शुरुआत इत्थों कर लीए कि पहले वाले अंदोलन ते हुण वाले अंदोलन दे विच फर्क किन्ना क मंनदे हो? हुण कित्थे 32 कित्थे 4 फिर इन्हां ने बयान दिता बड़ी पदवी भी 17 जथेबंदियां 17 पंजाब च नहीं हैगियां कित्थे 17 कित्थे 400 ये 3-4 गल्लां दा फर्क है पर इकट्ठ तां पहलां नालों भी ज़्यादा लग रहा उत्थे। ऐतकी इकट्ठ मेरे हिसाब तो ओह ਵੱਧ ਤੋਂ ਵੱਧ 15,000 ਘੱਟ ਤੋਂ ਘੱਟ 10,000 इदू वध। इस बार क्यों इन्ने भुलेखे पै रहे ने कि असी साडे तो बिना अंदोलन ही नहीं जित्तिया जाना, साडे तो बिना दिल्ली नहीं पहुंच सके जां साडे तो बिना सरकार दे नाल पंगे ही नहीं लिया गया? किसान दे उपर बुलट दागियां जा रही ने। एक सवाल जिहड़ा कि काफ़ी वायरल हो रहा, एक कुड़ी ने पूछा सीगा सवाल, वो कहंदी कि की किसान आगूआं दी इस बार हैंकड़बाजी समझी गई? हैंकड़बाजी किसी च नहीं, मेरी गल सुनो, एक फौरन तो पहले अड्डे चल मानते हो भी तुसीं अंदोलन जित लिया सी? हाँ बिल्कुल, मैं अज भी MSP की लड़ाई बैठे हुए मैनू जवाब दे देण दे। बिजली एक्ट ਤਾਂ ਫਿਰ ਵੀ लागू नहीं बिल्कुल नहीं, उस उन्होंने मान लिया भी ਅਸੀਂ मतलब ਇਹਨੂੰ खत्म कर ਦਾਂਗੇ। मेरी गल सुनो, ਤਿੰਨੇ ਕਾਲੇ ਕਾਨੂੰਨ ਛੋਟੇ ਖਤਮ ਕਰੇ, ਉਹ ਮੰਗਾਂ ਤਾਂ ਉੱਥੇ ਜਾ ਕੇ ਜੁੜੀਆਂ। ਫਿਰ ਦੋਸ਼ੀ ਕੌਣ ਹੈ ਇਸ ਗੱਲ ਦਾ ਵੀ ਜਿਹੜਾ ਇਕਤਾ ਨਹੀਂ ਹੋਣ ਦਿੰਦਾ? ਅਸੀਂ ਤਾਂ ਤਿਆਰ ਸੀ। ਜਦੋਂ ਪਹਿਲਾਂ ਵਾਲਾ ਅੰਦੋਲਨ ਲੜਿਆ ਉਦੋਂ ਤੁਸੀਂ ਕਿਹਾ ਕਿ ਰਾਜਨੀਤਿਕ ਬੰਦਾ ਇੱਥੇ ਨਹੀਂ ਆਊਗਾ। ਬਿਲਕੁਲ। ਰਵਨੀਤ ਸਿੰਘ ਬਿੱਟੂ ਤੁਹਾਡੇ ਉੱਥੇ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਗਏ, ਉਹਨਾਂ ਦਾ ਤੁਸੀਂ ਵਿਰੋਧ ਕਰਿਆ। ਉਹਨਾਂ ਦੇ ਨਾਲ ਕੁਲਵੀਰ ਸਿੰਘ ਜੀ ਗਏ, ਉਹਨਾਂ ਦਾ ਵੀ ਵਿਰੋਧ ਕਰਿਆ। ਜਿਹੜਾ ਰਾਜਨੀਤਿਕ ਲੀਡਰ ਪਹਿਲਾਂ ਵਾਲੇ ਅੰਦੋਲਨ ਦੇ ਵਿੱਚ ਗਿਆ, ਤੁਸੀਂ ਉਹਨਾਂ ਦਾ ਵਿਰੋਧ ਕਰਿਆ। ਫਿਰ ਹੁਣ ਕਿਉਂ ਰਾਜਨੀਤਿਕ ਲੀਡਰ ਤੁਸੀਂ ਇਸ ਅੰਦੋਲਨ ਦਾ ਹਿੱਸਾ ਬਣ? ਏਕਤਾ ਦਾ ਜੇ ਭਗੌੜਾ ਹੈ, ਮੈਨੂੰ ਕਹਿਣਾ ਪਊਗਾ ਡੱਲੇ ਵਾਲਾ। ਓਸ਼ੋ ਕਹਿੰਦਾ ਕਿ ਰਾਜਨੀਤੀ ਬੁੱਢਿਆਂ ਦੀ ਉਹ ਖੇਡ ਆ ਜਿਹੜੀ ਨੌਜਵਾਨਾਂ ਦੀਆਂ ਲਾਸ਼ਾਂ ਤੇ ਖੇਡੀ ਜਾਂਦੀ ਆ, ਤੇ ਅੱਜ ਅਸੀਂ ਉਸੇ ਰਾਜਨੀਤੀ ਦੀ ਗੱਲ ਕਰਾਂਗੇ ਤੇ ਉਸੇ ਰਾਜਨੀਤੀ ਤੋਂ ਨਿਕਲੇ ਅੰਦੋਲਨਾਂ ਦੀ ਗੱਲ ਕਰਾਂਗੇ, ਕਿਉਂਕਿ ਨੌਜਵਾਨਾਂ ਦੀਆਂ ਲਾਸ਼ਾਂ ਵਿਸਦੀਆਂ ਨੇ ਅੰਦੋਲਨਾਂ ਦੇ ਵਿੱਚ। ਜਦੋਂ ਜਾਂਦੇ ਨੇ ਤਾਂ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੇ ਜੰਗ ਜਾਣ ਵਾਲੇ ਬੰਦੇ ਹੁੰਦੇ ਨੇ ਉਹ ਆਮ ਨਹੀਂ ਹੁੰਦੇ, ਉਹਨਾਂ ਨੂੰ ਪਤਾ ਹੁੰਦਾ ਕਿ ਅਸੀਂ ਮਰ ਵੀ ਜਾਣਾ, ਅਸੀਂ ਉੱਥੇ ਖੱਪ ਵੀ ਜਾਣਾ, ਪਰ ਫਿਰ ਵੀ ਅੰਦੋਲਨ ਦੇ ਵੱਲ ਨੂੰ ਉਹ ਮੂੰਹ ਕਰਕੇ ਤੁਰਦੇ ਨੇ ਤੇ ਅੰਦੋਲਨ ਦਾ ਹਿੱਸਾ ਬਣਦੇ ਨੇ। ਇਸ ਵਕਤ ਅਸੀਂ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਦੇ ਨਾਲ ਬੈਠੇ ਹਾਂ, ਕਿਉਂਕਿ ਇਹ ਤਸਵੀਰ ਇਸੇ ਕਰਕੇ ਤੁਹਾਡੇ ਰੂਬਰੂ ਕਰਨ ਲੱਗੇ ਹਾਂ। ਇੱਕ ਕਿਸਾਨੀ ਅੰਦੋਲਨ ਚੱਲ ਰਿਹਾ, ਪੰਜਾਬ ਤੇ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਕਿਸਾਨ ਨੇ, ਤੇ ਦੂਸਰੇ ਪਾਸੇ ਕਿਸਾਨ ਲੀਡਰਾਂ ਦੇ ਵਿੱਚ ਵਾਦ ਵਿਵਾਦ ਵੀ ਖੜਾ ਹੁੰਦਾ ਨਜ਼ਰ ਆ ਰਿਹਾ। ਅਸੀਂ ਸਵਾਗਤ ਕਰਦੇ ਹਾਂ ਜੀ, ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਵਰਖਲ ਸਾਹਿਬ। ਰੁਲਦੂ ਜੀ, ਸ਼ੁਰੂਆਤ ਇੱਥੋਂ ਕਰ ਲਈਏ ਕਿ ਪਹਿਲਾਂ ਵਾਲੇ ਅੰਦੋਲਨ ਤੇ ਹੁਣ ਵਾਲੇ ਅੰਦੋਲਨ ਦੇ ਵਿੱਚ ਫਰਕ ਕਿੰਨਾ ਕੁ ਮੰਨਦੇ ਹੋ? ਮੇਰਾ ਖਿਆਲ ਹੈ ਵੀ ਕਾਫੀ ਅੰਤਰ ਹੈ, ਬਹੁਤ ਜ਼ਿਆਦਾ ਵੱਡਾ ਅੰਤਰ ਹੈ ਪਹਿਲਾਂ ਵਾਲੇ ਅੰਦੋਲਨ ਨੂੰ। ਪਹਿਲਾਂ ਵਾਲਾ ਅੰਦੋਲਨ ਸ਼ੁਰੂ ਕੀਤਾ ਗਿਆ ਸੀ ਪੰਜਾਬ ਤੋਂ। ਪਹਿਲਾਂ ਟਰੈਕਟਰ ਮਾਰਚ ਕੀਤਾ, ਫਿਰ ਸੜਕਾਂ ਜਾਮ ਕੀਤੀਆਂ, ਫਿਰ ਸੜਕਾਂ ਜਾਮ ਤੋਂ ਰੇਲਾਂ ਰੋਕੀਆਂ। ਉਹ 3 ਮਹੀਨੇ ਅੰਦੋਲਨ ਪਹਿਲਾਂ ਸ਼ੁਰੂ ਹੋ ਗਿਆ ਸੀ ਇੱਥੇ। ਉਹ ਹੌਲੀ ਹੌਲੀ ਭਖਦਾ ਮਤਲਬ ਜੇ ਕਹਿ ਦਈਏ ਸਾਰੇ ਭਾਰਤ ਦੇ ਵਿੱਚ ਫੈਲ ਗਿਆ। ਇੱਕ ਤਾਂ ਇਹਦਾ ਇਹੀ ਫਰਕ ਹੈ। ਇੱਕ ਇਹ ਫਰਕ ਹੈਗਾ, ਉਦੋਂ ਸਾਡੀ ਇਕਜੁੱਟਤਾ ਸੀ। ਜਿਵੇਂ ਪੰਜਾਬ ਦੇ ਵਿੱਚ 12 ਜਥੇਬੰਦੀਆਂ ਦਾ ਇੱਕ ਗਰੁੱਪ ਬਣਿਆ ਹੋਇਆ ਸੀ, 13 ਦਾ ਇੱਕ ਬਣਿਆ ਹੋਇਆ ਸੀ। 13 ਗਰੁੱਪ ਹੈਗਾ ਸੀ ਰਾਜੇਵਾਲ ਸਾਹਿਬ ਨਾਲ, 12 ਹੈਗਾ ਸੀ ਸਾਡੇ ਨਾਲ। ਅਸੀਂ ਪਹਿਲਾਂ ਦੋਨੇ ਗਰੁੱਪ ਇਕੱਠੇ ਹੋਏ, ਆਪਦੇ ਮਤਭੇਦ ਪਾਸੇ ਕੱਢੇ, ਆਪਦੇ ਵਿਚਾਰ ਪਾਸੇ ਰੱਖੇ। ਬਾਕਾਇਦੇ ਮੋਗੇ ਮੀਟਿੰਗ ਹੋਈ, ਉੱਥੇ ਮੈਂ ਖੁਦ ਆਪ ਕਿਹਾ ਵੀ ਰਾਜੇਵਾਲ ਸਾਹਿਬ ਦੀ ਪ੍ਰਧਾਨਗੀ ਹੋਣੀ ਚਾਹੀਦੀ ਹੈ। ਇਹ ਲੱਗ ਜੇ ਪਤਾ ਵੀ ਇਕਤਾ ਹੋ ਗਈ, ਰਾਜੇਵਾਲ ਦੀ ਪ੍ਰਧਾਨਗੀ ਹੋਈ। ਅਸੀਂ ਆਪਦੇ ਸਾਰੇ ਵਿਚਾਰ ਛੱਡ ਕੇ ਅਸੀਂ ਇਹਦੀ ਸ਼ੁਰੂਆਤ ਕਰਤੀ। ਫਿਰ ਸਾਡੀਆਂ ਚੰਡੀਗੜ੍ਹ ਤੁਸੀਂ ਆਉਂਦੇ ਰਹੋ, ਕਈ ਪ੍ਰੈਸ ਕਾਨਫਰੰਸਾਂ ਹੋਈਆਂ, ਅਸੀਂ ਮੀਟਿੰਗਾਂ ਕਰੀਆਂ ਵੀ ਆਪਾਂ ਗਾਹਾਂ ਤਿਆਰੀ ਕਰਨੀ ਹੈ ਦਿੱਲੀ ਦੀ। ਉਹ ਹੌਲੀ ਹੌਲੀ ਕਰਦੇ ਸਾਡੀਆਂ ਮਤਲਬ 32 ਜਥੇਬੰਦੀਆਂ ਹੋ ਗਈਆਂ, ਚੱਲ ਪਏ। ਇੱਕ ਉਦੋਂ ਅਸੀਂ ਇਹ ਕਹਿ ਕੇ ਤੁਰੇ ਸੀਗੇ ਵੀ ਅਸੀਂ ਜਿੱਥੇ ਸਰਕਾਰ ਸਾਨੂੰ ਰੋਕੂਗੀ ਅਸੀਂ ਗਾਹਾਂ ਨਹੀਂ ਜਾਣਾ, ਬੈਠਾਂਗੇ। ਸਰਕਾਰ ਨੇ ਮੇਰਾ ਖਿਆਲ ਇਸ ਗੱਲ ਤੋਂ ਭੋਲਾ ਕੰਮ ਰੱਖਿਆ, ਉਹਨੇ ਨਹੀਂ ਇੰਤਜ਼ਾਮ ਤਕੜੇ ਕਰੇ। ਠੀਕ ਹੈ, ਚਲੋ ਨਾਲ ਸਾਡੇ ਨੌਜਵਾਨ ਸੀਗੇ, ਸਾਰੇ ਲੋਕ ਸੀ ਪੰਜਾਬ ਦੇ, ਗਾਹਾਂ ਹਰਿਆਣੇ ਸਰਗਰਮ ਸੀਗੇ। ਕਈ ਥਾਂ 'ਤੇ ਹਰਿਆਣੇ ਵਾਲਿਆਂ ਨੇ ਉਹ ਜਿਹੜੇ ਬੈਰੀਅਰ ਰੱਖਦੇ ਉਹ ਚੱਕਤੇ, ਕਈ ਵਾਰ ਆਪਣੇ ਪੰਜਾਬ ਦੇ ਨੌਜਵਾਨਾਂ ਨੇ ਲੱਗਦੀਆਂ ਲੋਕਾਂ ਨੇ ਚੱਕਤੇ, ਤਾਂ ਅਸੀਂ ਦਿੱਲੀ ਪਹੁੰਚ ਗਏ। ਮੋਰਚਾ ਜਚ ਗਿਆ, ਵਧੀਆ ਚੱਲਿਆ।
ਤੇ ਐਤਕੀ ਜਿਹੜਾ ਪਹਿਲਾਂ ਹੀ ਕਿਹਾ ਗਿਆ ਵੀ ਜੋ ਕੁਝ ਵੀ ਪੰਦਨ ਕਰ ਲਈਏ, ਮਤਲਬ ਵੀ ਅਸੀਂ ਤੋੜ ਕੇ ਜਾਵਾਂਗੇ, ਤੇ ਸਰਕਾਰ ਨੇ ਵੀ ਆਪਦੇ ਪੱਕੇ ਪ੍ਰਬੰਧ ਕਰ ਲਏ। ਉਹ ਕੰਧਾਂ ਕੱਢ ਦੇਣੀਆਂ, ਇੱਟਾਂ ਦੀਆਂ ਨਹੀਂ ਕੱਢੀਆਂ, ਸਗੋਂ ਬਾਜਰੀ ਦੀਆਂ ਕੱਢਦੀਆਂ, ਲੋਹੇ ਦੇ ਕਿੱਲ ਕੱਢ ਦੇਣੇ, ਉਹਨਾਂ ਨੇ ਵੀ ਆਪਦੀ ਮਜ਼ਬੂਤੀ ਕਰ ਲਈ। ਤੇ ਇੱਧਰੋਂ ਜਥੇਬੰਦੀਆਂ ਵੀ ਘੱਟ ਰਹਿ ਗਈਆਂ, ਸਾਰੀਆਂ ਜਥੇਬੰਦੀਆਂ ਤਾਂ ਹੈ ਨਹੀਂ। ਹੁਣ ਜੇ ਤੁਸੀਂ ਮੰਨੋਗੇ ਇਸ ਮੋਰਚੇ ਦੇ ਵਿੱਚ ਜਿਹੜੀਆਂ 32 ਜਥੇਬੰਦੀਆਂ ਚੋਂ ਸਿਰਫ 4 ਜਥੇਬੰਦੀਆਂ, ਡੱਲੇਵਾਲ ਸਾਹਿਬ, ਸਰਜੀਤ ਫੂਲ, ਸੰਘਾ, ਬਲਦੇਵ ਸਰ, ਪੁਰਾਣੀਆਂ ਚੋਂ ਜੇ ਆਪਾਂ ਕਰਦੇ 32 ਚੋਂ ਜਿਹੜੀਆਂ ਲੜਕੀਆਂ ਆਈਆਂ ਅੰਦੋਲਨ ਉਹ ਚੋਂ 4 ਨੇ। ਹੁਣ ਕਿੱਥੇ 32 ਕਿੱਥੇ 4। ਫਿਰ ਇਹਨਾਂ ਨੇ ਬਿਆਨ ਦਿੱਤਾ ਵੱਡੀ ਪਤਾ ਵੀ 17 ਜਥੇਬੰਦੀਆਂ, 17 ਪੰਜਾਬ 'ਚ ਨਹੀਂ ਹੈਗੀਆਂ, ਕੁਛ ਹਰਿਆਣੇ ਦੀਆਂ ਨੇਗੀਆਂ, ਕੁਛ ਰਾਜਸਥਾਨ ਦੀਆਂ ਨੇ, ਕੁਛ ਯੂਪੀ ਦੀਆਂ ਨੇ, ਕੁਝ 2 ਬਾਹਰੋਂ ਹੋਣਗੀਆਂ। ਕਿੱਥੇ 17 ਕਿੱਥੇ 400, ਇਹ 3-4 ਗੱਲਾਂ ਦਾ ਫਰਕ ਹੈ ਅੰਦੋਲਨ ਦਾ। ਤੁਸੀਂ ਕਿਹਾ ਕਿ ਇਸ ਵਾਰ ਜਿਹੜਾ ਅੰਦੋਲਨ ਆ ਉਹਦਾ ਕਾਫੀ ਫਰਕ ਆ। ਜਿਹੜਾ ਪਹਿਲਾਂ ਵਾਲਾ ਅੰਦੋਲਨ ਸੀ ਉਹ ਸਾਰੀਆਂ ਜਥੇਬੰਦੀਆਂ ਨੇ ਇਕੱਠੇ ਹੋ ਕੇ ਲੜਿਆ। ਇਸ ਵਾਰ ਪੰਜਾਬ ਦੀਆਂ 4 ਜਥੇਬੰਦੀਆਂ ਅੰਦੋਲਨ ਲੜ ਰਹੀਆਂ ਨੇ, ਪਰ ਇਕੱਠ ਤਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਲੱਗ ਰਿਹਾ ਉੱਥੇ। ਨਹੀਂ, ਬਿਲਕੁਲ ਐਤਕੀ ਇਕੱਠ ਮੇਰੇ ਹਿਸਾਬ ਤੋਂ ਉਹ ਵੱਧ ਤੋਂ ਵੱਧ 15,000, ਘੱਟ ਤੋਂ ਘੱਟ 10,000, ਇਦੋਂ ਵੱਧ। ਉਦੋਂ ਗਿਆ ਜੇ ਸਾਰੇ ਭਾਰਤ ਦੇ ਵਿੱਚੋਂ ਲਾ ਦੀਏ, ਵਿੱਚ ਹਰਿਆਣਾ, ਵਿੱਚ ਰਾਜਸਥਾਨ, ਵਿੱਚ ਪੰਜਾਬ, ਵਿੱਚ ਦੂਜੀਆਂ ਸਟੇਟਾਂ, ਯੂਪੀ, ਉਦੋਂ ਲੱਖ ਬੰਦਾ ਗਿਆ ਸੀਗਾ ਪਹਿਲੀ ਵਾਰ। ਤੇ ਫਿਰ ਜਦੋਂ ਅਸੀਂ ਜੱਜ ਗਏ ਫਿਰ ਤਾਂ ਉੱਥੇ ਲੱਖਾਂ ਦੀ ਗਿਣਤੀ ਕਹਿੰਦੇ ਇਕੱਠ ਰਹੇਗਾ। ਇਸ ਵਾਰ ਕਿਉਂ ਇੰਨੇ ਭੁਲੇਖੇ ਪੈ ਰਹੇ ਨੇ ਕਿ ਅਸੀਂ ਸਾਡੇ ਤੋਂ ਬਿਨਾਂ ਅੰਦੋਲਨ ਹੀ ਨਹੀਂ ਜਿੱਤਿਆ ਜਾਣਾ, ਸਾਡੇ ਤੋਂ ਬਿਨਾਂ ਦਿੱਲੀ ਨਹੀਂ ਪਹੁੰਚ ਸਕੇ, ਜਾਂ ਸਾਡੇ ਤੋਂ ਬਿਨਾਂ ਸਰਕਾਰ ਦੇ ਨਾਲ ਪੰਗੇ ਹੀ ਨਹੀਂ ਲਿਆ ਗਿਆ? ਨਹੀਂ, ਇਹ ਤਾਂ ਅਸੀਂ ਕਿਸੇ ਨੇ ਗੱਲ ਨਹੀਂ ਕਹੀ, ਕਿਸੇ ਦੀ ਲੀਡਰ ਨੇ ਸਾਡੇ। ਪ੍ਰੈਸ ਕਾਨਫਰੰਸ ਦੇ ਜ਼ਰੀਏ ਜਦੋਂ ਤੁਹਾਡੇ ਨਾਲ ਸਵਾਲ ਜਵਾਬ ਹੁੰਦੇ ਨੇ, ਪੱਤਰਕਾਰ ਸਵਾਲ ਜਵਾਬ ਕਰਦੇ ਨੇ, ਤਾਂ ਉਦੋਂ ਵੀ ਪ੍ਰੋਪਰ ਤਰੀਕੇ ਨਾਲ ਜਵਾਬ ਨਹੀਂ ਦਿੱਤੇ ਜਾਂਦੇ ਕਿਸਾਨ। ਨਹੀਂ, ਚਲੋ ਇੱਕ ਤਾਂ 2 ਗੱਲਾਂ ਹੁੰਦੀਆਂ, ਲੀਡਰਸ਼ਿਪ ਵੀ ਕਾਫੀ ਹੁੰਦੀ ਹੈ, ਪ੍ਰੈਸ ਵੀ ਬਹੁਤ ਜ਼ਿਆਦਾ ਹੁੰਦੀ ਹੈ। ਜਿਵੇਂ ਤੁਸੀਂ ਹੁਣ ਅੱਜ ਬਹਿ ਕੇ ਗੱਲ ਪੁੱਛ ਲਓਗੇ, ਉੱਥੇ ਸੰਭਵ ਵੀ ਨਹੀਂ ਹੈਗੀ। ਹਰ ਇੱਕ ਪੱਤਰਕਾਰ ਇਹ ਸੋਚਦਾ ਮੈਂ ਪੁੱਛ ਜਾਂ ਸਵਾਲ। ਮੈਂ ਕਹਿੰਦਾ ਸਾਡੇ ਤੁਸੀਂ ਲੀਡਰਾਂ ਨੂੰ ਪੜ੍ਹੇ ਲਿਖੇ ਜਾਂਦੇ ਹੁੰਦੇ ਹੋ, ਜਿਹੜੀ ਪ੍ਰੈਸ ਹੁੰਦੀ ਹੈ ਜੀ, ਤੁਸੀਂ ਵੀ ਜੇ ਪਹਿਲਾਂ ਆਪਦੀ ਇੱਕ ਮੀਟਿੰਗ ਕਰਕੇ ਆਓ। ਅਸੀਂ ਦੇਖੋ, ਅਸੀਂ ਸਰਕਾਰ ਨਾਲ ਮੀਟਿੰਗਾਂ ਕਰੀਆਂ, ਉੱਥੇ ਮੇਰਾ ਖਿਆਲ 12 ਮੀਟਿੰਗਾਂ ਮੰਗੂ ਹੋਈਆਂ। ਸਾਡਾ ਤੈਅ ਕਰਿਆ ਸੀ ਵੀ 4 ਲੀਡਰ ਬੋਲਣਗੇ। ਲੀਡਰ ਸੀ ਬਦਲ ਜ਼ਰੂਰ ਦਿੰਦੇ ਸੀ ਵੀ ਐਤਕੀ 4 ਬੋਲਣਗੇ, ਦੂਜੇ ਦੀ ਤਾਕਤ ਨਹੀਂ ਸੀ ਵੀ ਉਹ ਬੋਲ ਜੇ। ਮੈਂ ਤੁਹਾਨੂੰ ਵੀ ਰਾਏ ਦੇਣੀ ਚਾਹੁੰਦਾ, ਜਿੰਨੀ ਪ੍ਰੈਸ ਵੀ ਬਾਹਰ ਖੜੇ ਤੁਸੀਂ ਰਾਏ ਕਰ ਲਓ ਵੀ ਆਹ 5 ਪੱਤਰਕਾਰ ਇਸ ਮੀਟਿੰਗ ਦੇ ਵਿੱਚ ਕਿਸਾਨਾਂ ਨੂੰ ਸਵਾਲ ਕਰਨਗੇ। ਇੱਕ ਨੇ ਸਵਾਲ ਕਰਤਾ, ਕਿਸਾਨਾਂ ਨੇ ਜਵਾਬ ਦਿੱਤਾ, ਦੂਜੇ ਸੁਣੀ ਗਏ, ਲਿਖੀ ਗਏ, ਦੂਜੇ ਨੇ ਸਵਾਲ ਕਰਤਾ, 5 ਜਾਣੇ ਸਵਾਲ ਕਰੂ ਸੀ ਇੱਕ ਵਾਰੀ। ਹੁਣ ਤੁਸੀਂ ਲੀਡਰ ਉੱਥੇ ਅਸੀਂ 10 ਬੈਠੇ ਹਾਂ ਜਿਹੜੇ ਮੂਹਰੇ ਜਵਾਬ ਦੇਣਾ ਗਿਆ, ਜਿਵੇਂ ਕਹਿੰਦੇ 11 ਕਬਾਹੇ ਤੇ ਅਸੀਂ ਇਸ ਗੱਲਬਾਤ 'ਚ। ਤੇ ਮੇਰੇ ਖਿਆਲ 'ਚ ਤੁਹਾਡਾ ਹੋਊ 100 ਪੱਤਰਕਾਰ, ਮੇਰੇ ਹਿਸਾਬ ਜਿੰਨੀ ਸਾਰੀ ਪ੍ਰੈਸ ਇਕੱਠੀ ਹੋਈ ਸੀ, ਤੇ ਸਾਰੇ ਇੱਕ ਲਗਤ ਬੋਲੋਗੇ। ਮੈਨੂੰ ਤਾਂ ਇਹ ਲੱਗਦਾ ਤੁਹਾਡੀ ਸਿਆਣਪ ਵੀ ਰੁੱਝ ਜਾਂਦੀ ਹੈ, ਸਾਡੀ ਤਾਂ ਰੁੱਝਦੀ ਹੈ ਕਿਸਾਨ ਲੀਡਰਾਂ ਦੀ। ਮਤਲਬ ਜਿਹੜੀ ਪ੍ਰੈਸ ਹੈ, ਜੇ ਕਹਿ ਦਈਏ ਕਲਮ ਤਲਵਾਰ ਨਾਲ ਤਿੱਖੀ ਹੁੰਦੀ ਹੈ, ਜਿਹੜਾ ਵੱਡਾ ਕੰਮ ਕਰ ਜਾਂਦੀ ਹੈ। ਜੇ ਉਹ ਦਾ ਸੂਝ ਨਾਲ ਆਪਦਾ ਸਵਾਲ ਨਹੀਂ ਪੁੱਛਣਗੇ, ਮਤਲਬ ਉਹੀ ਜਿਵੇਂ ਆਮ ਜਟਕਾ ਰੌਲਾ ਪੈਂਦਾ, ਰੌਲਾ ਪਾਉਣਗੇ ਉੱਤੋਂ ਦੀ, ਉਹ ਉੱਤੋਂ ਦੀ, ਫਿਰ ਲੀਡਰ ਕੀ ਜਵਾਬ ਦੇ ਦੂਗਾ? ਇੱਕ ਸਵਾਲ ਜਿਹੜਾ ਕਿ ਕਾਫੀ ਵਾਇਰਲ ਹੋ ਰਿਹਾ, ਇੱਕ ਕੁੜੀ ਨੇ ਪੁੱਛਿਆ ਸੀਗਾ ਸਵਾਲ, ਉਹ ਕਹਿੰਦੀ ਕਿ ਕੀ ਕਿਸਾਨ ਆਗੂਆਂ ਦੀ ਇਸ ਵਾਰ ਹੈਂਕੜਬਾਜੀ ਸਮਝੀਏ? ਕਿ ਕਿਸਾਨ ਜਿਹੜਾ SKM ਕਹਿ ਰਿਹਾ, ਅਸੀਂ ਪੋਲੀਟੀਕਲ ਧਿਰ ਦੇ ਵੱਲੋਂ ਵੀ ਉਹਨਾਂ ਨੇ ਚੋਣਾਂ ਲੜੀਆਂ ਨੇ, SKM ਨੇ, ਤੇ ਉਹ ਉਹਨਾਂ ਦੇ ਨਾਲ ਸੰਧੀ ਨਹੀਂ ਕਰਨ ਨੂੰ ਤਿਆਰ ਹੈਗਾ, ਜਿਹੜਾ ਗੈਰ ਰਾਜਨੀਤਿਕ ਧੜਾ ਗਾ। ਹੈਂਕੜਬਾਜੀ ਕਿਸੇ 'ਚ ਨਹੀਂ। ਮੇਰੀ ਗੱਲ ਸੁਣੋ, ਮੇਰਾ ਖਿਆਲ ਹੈ ਜਦੋਂ ਆਪਾਂ ਅੰਦੋਲਨ ਜਿੱਤ ਕੇ ਆਏ ਸੀਗੇ, ਆਉਣ ਸਾਰ ਇੱਕ ਫੋਰਮ ਤਾਂ ਪਹਿਲੇ ਸਾਡੇ ਚੱਲਦਾ। ਕੀ ਮੰਨਦੇ ਹੋ ਵੀ ਤੁਸੀਂ ਉਹ ਅੰਦੋਲਨ ਜਿੱਤ ਲਿਆ ਸੀ? ਹਾਂ, ਬਿਲਕੁਲ। ਮੈਂ ਅੱਜ ਵੀ MSP ਦੀ ਲੜਾਈ ਨਹੀਂ ਢਿੱਲੋਂ ਸਾਹਿਬ ਬੈਠੇ ਹੋਏ, ਮੈਨੂੰ ਜਵਾਬ ਦੇ ਦੇਣ ਦੇ। ਇੱਥੋਂ ਅਸੀਂ ਕਿੰਨੀਆਂ ਮੰਗਾਂ ਲੈ ਕੇ ਗਿਆ? 3 ਕਾਲੇ ਕਾਨੂੰਨ, ਬਿਜਲੀ ਐਕਟ, ਪਰਾਲੀ ਐਕਟ। ਬਿਜਲੀ ਐਕਟ ਤਾਂ ਫਿਰ ਵੀ ਲਾਗੂ ਨਹੀਂ, ਬਿਲਕੁਲ ਨਹੀਂ। ਉਹਨਾਂ ਨੇ ਮੰਨ ਲਿਆ ਵੀ ਅਸੀਂ ਮਤਲਬ ਇਹਨੂੰ ਖਤਮ ਕਰ ਦਾਂਗੇ। ਮੇਰੀ ਗੱਲ ਸੁਣੋ, 3 ਕਾਲੇ ਕਾਨੂੰਨ ਤੁਹਾਡੇ ਖਤਮ, ਉਹ ਮੰਗਾਂ ਤਾਂ ਉੱਥੇ ਜਾ ਕੇ ਜੁੜੀਆਂ। ਸਰਕਾਰੀ ਖਰੀਦ, ਵਡੇਪਾ ਪੈਨਸ਼ਨ, ਲਖਵੀਰ ਖੀਰੀ ਵਾਲਾ ਮਸਲਾ, ਸਮਝਣਾ ਗੱਲ, ਇਹ ਕਾਫੀ ਮੰਗਾਂ ਤਾਂ ਉੱਥੇ ਜਾ ਕੇ 10,000 ਰੁਪਈਆ ਪੈਨਸ਼ਨ ਵਡੇਪਾ, ਇਹ ਉੱਥੇ ਜੁੜ ਗਈਆਂ। ਮਤਲਬ ਕੁਛ ਬੰਦੇ ਚਾਹੁੰਦੇ ਸੀ ਵੀ ਇਹ ਅੰਦੋਲਨ ਦੀ ਫੂਕ ਨਿਕਲ ਜੇ ਇੱਥੇ। ਮੈਂ ਜਿਹੜੀ ਗੱਲ ਸੁਣ ਕਰਨੀ ਚਾਹੁੰਦਾਗਾ ਵੀ ਉਹ ਕਹਿੰਦੇ ਸੀ ਵੀ ਤੁਸੀਂ ਲਾ ਲਓ ਵੀ 19 ਤਰੀਕ ਨੂੰ ਐਲਾਨ ਕਰਿਆ ਮੋਦੀ ਨੇ, 11 ਨੂੰ ਉੱਠ ਜਾ, 20 ਦਿਨ ਲੱਗੇ ਸਾਡੇ ਉਹਨੂੰ ਸੈੱਟ ਕਰਨ ਤੇ। ਕੁਛ ਤਾਂ ਪ੍ਰੈਸ ਲੱਗੀ ਹੋਈ ਸੀ ਇਸ ਗੱਲ ਤੇ, ਉਹਨੂੰ ਮੈਂ ਮੋਦੀ ਪ੍ਰੈਸ ਕਹਾਂ ਕੀ ਕਹਾਂ ਵੀ ਅੰਦੋਲਨ ਨੂੰ ਇੱਥੇ ਖਰਾਬ ਕੀਤਾ ਜਾਵੇ, ਇੱਥੇ ਰਿਹਾ ਵੀ ਜਾਣਾ ਨਹੀਂ ਜੀ।
ਜਿਹੜੀ ਪ੍ਰੈਸ ਨੇ ਤੁਹਾਡਾ ਸਾਥ ਦਿੱਤਾ ਨਹੀਂ ਮੈਂ ਕੁਛ ਪ੍ਰੈਸ ਕਿਹਾ ਜੀ, ਮੈਂ ਕੁਛ ਨਹੀਂ ਜਿਹੜੀ ਪ੍ਰੈਸ ਨੇ ਤੁਹਾਡਾ ਸਾਥ ਦਿੱਤਾ ਉਹਨਾਂ ਦਾ ਤੁਸੀਂ ਕਿੰਨਾ ਕੁ ਸਾਥ ਦਿੱਤਾ? ਕਿਉਂਕਿ ਕਾਫੀ ਪੱਤਰਕਾਰਾਂ ਨੂੰ NIA ਦੇ ਨੋਟਿਸ ਆਏ, ਕਾਫੀ ਪੱਤਰਕਾਰਾਂ ਨੂੰ ਜੁਰਮਾਨੇ ਭਰਨੇ ਪਏ ਨੇ, ਉਹਨਾਂ ਦਾ ਤੁਸੀਂ ਕਿੰਨਾ ਕੁ ਸਾਥ ਦਿੱਤਾ ਜਥੇਬੰਦੀਆਂ? ਮੇਰੀ ਗੱਲ ਸੁਣੋ, ਆ ਸਾਡਾ ਨੌਜਵਾਨ ਗਿਆ, ਸ਼ਹੀਦ ਹੋ ਗਿਆ, ਜਾਣ ਗਈ, ਤੁਹਾਡੀ ਜਾਨ ਤਾਂ ਨਹੀਂ ਗਈ? ਕੀ ਹੋ ਗਿਆ ਜੇ ਤੁਹਾਡੇ ਤੇ ਇੱਕ ਪਰਚਾ ਦਰਜ ਹੋ ਗਿਆ? ਲਖੀਮਪੁਰ ਖੀਰੀ 'ਚ ਇੱਕ ਪੱਤਰਕਾਰ ਦੀ ਡੈਥ ਹੋਈ ਹੈ। ਨਹੀਂ ਮੇਰੀ ਗੱਲ ਤਾਂ ਸੁਣੋ ਵੀ ਮੇਰਾ ਮਤਲਬ ਕਿ ਜੇ ਪੱਤਰਕਾਰ ਦੀ ਜਾਨ ਜਾਂਦੀ ਆ ਫੇਰ ਹੀ ਸਾਥ ਦਿਓਗੇ? ਨਹੀਂ ਮੇਰਾ ਕਹਿਣ ਦਾ ਮਤਲਬ ਸੇ ਜਾਨਾਂ ਜਾਂਦੀਆਂ ਹੁੰਦੀਆਂ ਸਰ, ਜਾਂਦੀਆਂ ਜਦੋਂ ਲੜਾਈ ਲੜਾਂਗੇ, ਜੰਗ ਲੜਾਂਗੇ, ਉਹ ਤਾਂ ਜਾਨਾਂ ਜਾਂਦੀਆਂ। ਜਿਹੜੀ ਮੈਂ ਤੁਹਾਨੂੰ ਗੱਲ ਕਹਿਣਾ ਵੀ ਹੈਂਕੜ ਬਾਈ, ਅਸੀਂ ਆਏ ਆਪਣਾ ਕੀ ਹੈ ਆਪਣਾ ਗ੍ਰਾਹਾਂ ਸਾਹਿਬ ਅੱਡ ਲੜ ਰਹੀ ਸੀ ਪਹਿਲਾਂ ਵੀ, ਧਨੇਰ ਤੇ ਪੰਨੂ ਅੱਡ ਲੜ ਰਹੇ ਸੀਗੇ, ਠੀਕ ਹੈ ਨਾ ਗੱਲ। ਅਸੀਂ ਇਲੈਕਸ਼ਨ ਚਲੇ ਗਏ, ਕੁਛ ਇਲੈਕਸ਼ਨ ਤੋਂ ਡੱਲੇਵਾਲ ਸਾਹਿਬ ਬਾਹਰ ਰਹਿ ਗਿਆ, ਅਸੀਂ ਫੇਰ ਕੋਸ਼ਟ ਕੀਤੀ, ਸਾਰਾ ਨੂੰ ਹਿੰਮਤ ਜ਼ਿਆਦਾ ਰਾਜਲ ਨੇ ਕਰੀ। ਆਪਣਾ ਕੀ ਸੀਗਾ ਇੱਕ ਖੇਤੀਬਾੜੀ ਹਾਰ ਕਹਿ ਦਈਏ, ਉਹਦਾ ਨਾਂ ਸੀਗਾ, ਉਹਦੀ ਮੌਤ, ਉਹਦਾ ਭੋਗ ਪਾਇਆ ਸੀ ਉਹਨੇ, ਉੱਥੇ ਭੋਗ ਤੇ ਮੈਨੂੰ ਵੀ ਸੱਦ ਲਿਆ। ਅਸੀਂ 11 ਜਥੇਬੰਦੀਆਂ ਬਾਗੀਆਂ। ਰਾਜਲ ਨੇ ਇੱਕ ਗੱਲ ਕਹੀ ਸੀ ਵੀ ਆਪਾਂ ਨੂੰ ਇਕਤਾ ਕਰਨੀ ਚਾਹੀਦੀ ਹੈ, ਜੇ ਕਿਸੇ ਤੋਂ ਫਰਕ ਰਹਿ ਗਿਆ ਉਹ ਬੰਦਾ ਫੀਲ ਕਰ ਲੇ ਵੀ ਮੈਥੋਂ ਫਰਕ ਹੋ ਗਿਆ, ਮੈਂ ਫੀਲ ਕਰਦਾ। ਤੇ ਜਦੋਂ ਮੈਨੂੰ ਬੋਲਣ ਦਾ ਟਾਈਮ ਮਿਲਿਆ ਮੈਂ ਕਿਹਾ ਵੀ ਰਾਜਲ ਸਾਹਿਬ ਤੋਂ ਬਹੁਤ ਵਧੀਆ ਗੱਲ ਕਰੀ, ਜਿਹੜਾ ਬੰਦਾ ਏਕਤਾ ਤੋਂ ਭੱਜੂਗਾ ਉਹ ਕਿਸਾਨਾਂ ਦਾ ਗਦਾਰ ਹੋਊਗਾ। ਮੈਂ ਉੱਥੇ ਇੰਨੀ ਗੱਲ ਕਹਿ ਕੇ ਤੇ ਨਾਲ ਹੀ ਮੈਂ ਰਾਜਲ ਨੂੰ ਬੇਨਤੀ ਕੀਤੀ ਵੀ ਤੂੰ ਮੀਟਿੰਗ ਸੱਦ ਲੈ। ਤੁਸੀਂ ਕਦੋਂ ਏਕਤਾ ਕੀਤੀ ਹੁਣ? ਸੁਣ ਲਓ ਨਾ ਮੇਰੀ ਗੱਲ ਤਾਂ ਸੁਣ ਲਓ, ਵੀ ਸਾਰੇ ਮੈਨੂੰ ਜਵਾਬ ਤਾਂ ਦੇ ਦੇਣ। ਤਾਂ ਰਾਜਲ ਨੇ 18 ਦੀ ਮੀਟਿੰਗ ਸੱਦ ਲਈ, 18 'ਚ ਕੋਈ ਸਾਡਾ ਫਰਕ ਪੈ ਗਿਆ ਮੀਟਿੰਗ ਜਾਣ 'ਚ, ਉੱਚ ਕੀਤਾ ਨਹੀਂ ਸਾਡੀ। ਦੂਜੀ ਵਾਰ ਅਸੀਂ ਮੀਟਿੰਗ ਸੱਦ ਕੇ ਵੀ ਇਹਦਾ ਹੱਲ ਕਿਵੇਂ ਕਰੀਏ, ਏਕਤਾ ਕਰਨੀ ਲਾਜ਼ਮੀ ਹੈ। ਅਸੀਂ 3 ਕਮੇਟੀਆਂ ਬਣਾਈਆਂ, 5 ਮੈਂਬਰੀ ਕਮੇਟੀ ਜਿਹੜੀ ਰਾਜਾ ਨਾਲ ਗੱਲ ਨਹੀਂ, ਉਹਦੇ ਵਿੱਚ ਮੈਂ ਵੀ ਸੀਗਾ, ਤੇ ਇੱਕ ਕਮੇਟੀ ਭਨੇਰ ਨਾਲ ਗੱਲ ਕਰਨੀ ਸੀ, ਇੱਕ ਡੱਲੇਵਾਲ ਸਾਹਿਬ ਨਾਲ ਕਰਨੀ। ਰਾਜਾ ਨਾਲ ਮੈਂ 3-4 ਮੀਟਿੰਗਾਂ ਮੈਂ ਖੁਦ ਆਪ ਗਿਆ, 3 ਕਮੇਟੀਆਂ ਹੋਈਆਂ, ਰਾਜਾ ਸਾਹਿਬ ਤਾਂ ਆ ਗਈ, ਹੋ ਗਈ ਇੱਕ ਤਾਂ। ਫਿਰ ਅਸੀਂ ਭਨੇਰ ਕੋਲੇ ਗਈ ਸਾਡੀ ਕਮੇਟੀ, ਉਹਨੇ ਇੱਕ ਗਿੱਦੜ ਚਿੱਠਾ ਲਿਖਤਾ ਜੀ ਪਹਿਲਾਂ ਤੁਸੀਂ ਸ਼ਰਤਾਂ ਮੰਨੋ ਸਾਡੀਆਂ। ਮਤਲਬ ਕੀ ਸੀ ਸਰ? ਚਲ ਸ਼ਰਤਾਂ ਵੀ ਕੁਛ ਵੀ ਹੋਣ, ਅਸੀਂ ਕਹੇ ਵੀ ਦਿੱਲੀ ਵਾਲਾ ਕੰਮ ਦਿੱਲੀ ਰਹਿ ਗਿਆ, ਹੁਣ ਦੁਬਾਰਾ ਏਕਤਾ ਕਰ, ਕੋਈ ਕਿਸੇ ਦੀ ਨਾ ਅਸੀਂ ਤੁਹਾਨੂੰ ਸ਼ਰਤ ਮਨਾਈਏ ਨਾ ਅਸੀਂ ਮੰਨੀਏ। ਅਸੀਂ ਜਵਾਬ ਦਿੱਤਾ। ਡੱਲੇਵਾਲ ਕਹਿੰਦਾ ਮੈਂ ਤਾਂ ਗੱਲ ਹੀ ਨਹੀਂ ਕਰਨੀ। ਏਕਤਾ ਨਾ ਹੋਣ ਦਾ ਜ਼ਿੰਮੇਦਾਰ ਬੰਦਾ ਕੌਣ ਹੈ? ਮੈਂ ਪ੍ਰੈਸ ਨੂੰ ਬੇਨਤੀ ਕਰਦਾ ਵੀ ਕਿਹੜਾ ਬੰਦਾ ਏਕਤਾ ਨਹੀਂ ਚਾਹੁੰਦਾ। ਬਰਨਾਲੇ ਦੇ ਵਿੱਚ ਵੱਡਾ ਇਕੱਠ ਹੋਇਆ, ਭਨੇਰ ਨੇ ਇਹ ਗੱਲ ਕਹੀ ਵੀ ਜੇ ਏਕਤਾ ਵਾਸਤੇ ਹੱਥ ਬੰਨਣੇ ਪੈ ਗਏ ਮੈਂ ਹੱਥ ਵੀ ਮੰਨੂਗਾ। ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ। ਰੂਦੂ ਸਿੰਘ ਵੀ ਕਹਿੰਦਾ ਵੀ ਹੱਥ ਬੰਨਣੇ ਪਏ ਹੱਥ ਮੰਨਾਂਗੇ, ਫਿਰ ਬੰਨ ਲਓ। ਸੁਣ ਲਓ ਮੇਰੀ ਗੱਲ, ਤੂੰ ਹੁਣ ਮੈਨੂੰ ਗੱਲ ਕਰ ਰਿਹਾ ਵੀ ਏਕਤਾ ਦੇ। ਡੱਲੇਵਾਲ ਨੇ ਕੀ ਕਿਹਾ? 5 ਵਾਰੀ ਲੋਕਾਂ ਦੇ ਹੱਥ ਖੜੇ ਕਰਾਏ, ਬੋਲੋ ਰਾਜਨੀਤਿਕ ਲੋਕਾਂ ਨੂੰ ਲੈ ਕੇ ਜਾਣਾ ਕਿ ਨਹੀਂ। ਹੁਣ ਜਦੋਂ ਲੀਡਰ ਨਹੀਂ ਕਹਿ ਦੂਗਾ, ਲੋਕ ਤਾਂ ਮਗਰ ਨਹੀਂ ਕਹਿਣਗੇ, ਫਿਰ ਦੋਸ਼ੀ ਕੌਣ ਹੈ ਇਸ ਗੱਲ ਦਾ ਵੀ ਜਿਹੜਾ ਏਕਤਾ ਨਹੀਂ ਹੋਣ ਦਿੰਦਾ? ਅਸੀਂ ਤਾਂ ਤਿਆਰ ਸੀਗੇ। ਜਦੋਂ ਪਹਿਲਾਂ ਵਾਲਾ ਅੰਦੋਲਨ ਲੜਿਆ ਉਦੋਂ ਤੁਸੀਂ ਕਿਹਾ ਕਿ ਰਾਜਨੀਤਿਕ ਬੰਦਾ ਇੱਥੇ ਨਹੀਂ ਆਊਗਾ। ਬਿਲਕੁਲ। ਰਵਨੀਤ ਸਿੰਘ ਬਿੱਟੂ ਤੁਹਾਡੇ ਉੱਥੇ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਗਏ, ਉਹਨਾਂ ਦਾ ਤੁਸੀਂ ਵਿਰੋਧ ਕਰਿਆ। ਉਹਨਾਂ ਦੇ ਨਾਲ ਕੁਲਵੀਰ ਸਿੰਘ ਜੀ ਗਏ, ਉਹਨਾਂ ਦਾ ਵੀ ਵਿਰੋਧ ਕਰਿਆ। ਜਿਹੜਾ ਰਾਜਨੀਤਿਕ ਲੀਡਰ ਪਹਿਲਾਂ ਵਾਲੇ ਅੰਦੋਲਨ ਦੇ ਵਿੱਚ ਗਿਆ ਤੁਸੀਂ ਉਹਨਾਂ ਦਾ ਵਿਰੋਧ ਕਰਿਆ, ਫਿਰ ਹੁਣ ਕਿਉਂ ਰਾਜਨੀਤਿਕ ਲੀਡਰ ਉਹਨਾਂ ਇਸ ਅੰਦੋਲਨ ਦਾ ਹਿੱਸਾ ਬਣਨਾ? ਖੜ ਜਾ ਮੇਰੀ ਗੱਲ ਤਾਂ ਸੁਣੋ। ਮੈਂ ਕਹਿੰਦਾ ਸੀ ਕਿਹਾ ਵੀ ਕਿਸੇ ਰਾਜਨੀਤਿਕ ਬੰਦੇ ਨੂੰ ਬੋਲਣ ਨਹੀਂ ਦੇਵਾਂਗੇ, ਢਿੱਲੋਂ ਬਿਲਕੁਲ ਕਰਿਆ, ਬੋਲਣ ਵੀ ਨਹੀਂ ਦਿੱਤਾ। ਸੁਣ ਲੈ ਮੇਰੀ ਗੱਲ। ਡੱਲੇਵਾਲ ਕਹਿੰਦਾ ਵੀ ਰਾਜਨੀਤਿਕ ਲਿਜਾਣੇ ਕਿ ਨਹੀਂ ਲਿਜਾਣੇ, ਤਾਂ ਇਹਨੇ ਲੱਖਾ ਕੇ ਬੋਲਣ ਦਿੱਤਾ। ਉਹ ਵੀ ਉਹਨੇ ਸਾਡੇ ਨਾਲ ਇਲੈਕਸ਼ਨ ਲੜੀ ਹੈ। ਮਾਤਲ ਲੱਖੇ ਸਿਧਾਣੇ ਨੇ ਅਸੀਂ ਟਿਕਟ ਦਿੱਤੀ, ਲੈ ਲਓ, ਯਾਦ ਕਹਿ ਦੋ ਸਾਤੋਂ ਬਾਹਰ ਕੋਈ ਲੜ ਲਿਆ, ਉਹ ਲੜੀ ਹੈ। ਲੱਖਾ ਤਾਂ ਇਸ ਚੀਜ਼ ਨੂੰ ਮੰਨਦੇ ਨਹੀਂ, ਕਹਿੰਦਾ ਮੈਂ SSM ਦਾ ਹਿੱਸਾ ਹੀ ਹੈ। ਨਹੀਂ, ਜਾਂ ਨਾ ਸਾਡਾ ਹਿੱਸਾ ਨਾ ਹੋਵੇ ਕਿ ਫਿਰ ਸਾਡੇ ਹਿੱਸੇ ਵਾਲੇ ਜਿਹੜੇ ਰਾਜਨੀਤਿਕ ਉਹ ਨਹੀਂ ਉੱਥੇ ਡੱਲੇਵਾਲ ਨੇ ਸੱਦਣੇ। ਉਹ ਲੱਖਾ ਇਲੈਕਸ਼ਨ ਤਾਂ ਲੜੀ ਹੈ ਨਾ, ਉਹਨੂੰ ਕਿਉਂ ਬੋਲਣ ਦਿੱਤਾ? ਮਤਲਬ ਉਹ ਸਾਰੀ ਮੈਂ ਕਹਿੰਦਾ ਅਗਵਾਈ ਕਰ ਰਿਹਾ ਅੰਦੋਲਨ ਦੀ, ਇਸ ਵਕਤ ਨਾਲ ਰਹਿੰਦਾ। ਲੱਖੇ ਦਾ ਵੀ ਵਿਰੋਧ ਹੋਇਆ? ਨਹੀਂ, ਮੈਂ ਤਾਂ ਡੱਲੇਵਾਲ ਤੇ ਸਵਾਲ ਹੈ ਮੇਰਾ। ਵਿਰੋਧ ਤਾਂ ਨੌਜਵਾਨ ਥੱਲੇ ਕਰਦਾ, ਉਹ ਅੱਡ ਗੱਲ ਹੁੰਦੀ ਹੈ ਵੀ ਉਹ ਕਿਉਂ ਬੋਲਿਆ। ਏਕਤਾ ਦਾ ਜੇ ਭਗੌੜਾ ਹੈ ਮੈਨੂੰ ਕਹਿਣਾ ਪਊਗਾ ਡੱਲੇਵਾਲ ਵਾਲਾ, ਅਸੀਂ ਭਗੌੜੇ ਨਹੀਂ ਹੈਗੇ। ਅਸੀਂ ਹੁਣ ਵੀ ਏਕਤਾ ਚਾਹੁੰਦੇ ਹਾਂ। ਏਕਤਾ ਮੈਂ ਫਿਰ ਐਤਕੀ ਵਾਲੀ ਮੀਟਿੰਗ 'ਚ ਮੈਂ ਪੂਰਾ ਮੱਥ ਕੇ ਗਿਆ, ਮੈਨੂੰ ਬੜੀ ਵੱਡੀ ਚਿੰਤਾ ਵੀ ਵੱਡਾ ਅੰਦੋਲਨ ਚੱਲ ਪਿਆ, ਜੇ ਏਕਤਾ ਨਹੀਂ ਹੁੰਦੀ ਅੰਦੋਲਨ ਨਹੀਂ ਜਿੱਤ ਸਕਦੇ। ਮੈਂ ਸਮਝ ਲੈ ਪੂਰੀ ਕਰਕੇ ਗੱਲ, ਮੈਂ ਕਰਕੇ ਗੱਡੀ ਜਿਹੜੇ ਛੋਟਾ ਭਾਈ ਮੈਨੂੰ ਕਹਿੰਦਾ ਕੀ ਮੱਥ ਕੇ ਆਇਆ? ਮੈਂ ਕਿਹਾ ਮੈਂ ਇੱਕ ਗੱਲ ਮੱਥ ਕੇ ਆਇਆ ਜੀ, ਕਮੇਟੀ ਬਣ ਗਈ, ਕਮੇਟੀ ਏਕਤਾ ਕਰ ਲੂਗੀ, ਏਕਤਾ ਕਰਕੇ ਉਹ ਅੰਦੋਲਨ ਚੱਲੀ ਜਾਊ, ਅੰਦੋਲਨ ਕੋਈ ਹਟਾਉਣਾ ਨਹੀਂ। ਕਿਉਂ ਜੇ ਇੱਕ ਅੰਦੋਲਨ ਸਾਡਾ ਵਿੱਢਿਆ ਸੀ, ਥੋੜ੍ਹੀ ਵੀ ਥੱਲੇ ਲਾਉਣਾ ਬੰਦਾ ਅੰਦੋਲਨ ਪਿੱਛੇ ਹਟਾਉਣਾਗਾ। ਤਾਂ ਕਹਿੰਦਾ ਵੀ ਕੀ ਕਹੇਗਾ? ਮੈਂ ਕਮੇਟੀ ਤੇ ਜੋੜ ਦਿਆਂ। ਜੋ ਮੇਰੀ ਵਾਰੀ ਆਈ ਮੈਂ 30 ਬੰਦਿਆਂ ਬਾਅਦ ਬੋਲਿਆ ਬੰਦੀ ਹੈ ਸਾਡੇ ਆਗੂਆਂ ਦਾ। ਕਹਿੰਦੇ ਰੂਲ ਸਿੰਘ ਤੂੰ ਦੱਸ। ਮੈਂ ਕੁਛ ਨਹੀਂ ਕਹਿਣਾ ਵੀ ਕੀ ਕਰਨਾ, ਮੈਂ ਕਮੇਟੀ ਦੇ ਹੱਕ 'ਚ ਸੀਨੀਅਰ ਲੀਡਰਾਂ ਦੀ ਕਮੇਟੀ ਬਣਾ ਦੂੰ ਤੇ ਜਾ ਕੇ ਡੱਲਿਆਂ ਨਾਲ ਗੱਲ ਕਰਨ, ਡੱਲਿਆਂ ਗੱਲ ਕਰਕੇ ਫਿਰ ਆਪਾਂ 2 ਮੀਟਿੰਗਾਂ ਸੱਦੀਏ, ਅੰਦੋਲਨ ਹੀ ਚੱਲਦਾ ਰਹੂ। ਜੇ ਆਪਣਾ ਇਹ ਫੈਸਲਾ ਹੋ ਜਾਂਦਾ ਵੀ ਸਾਰੇ ਜਿਹੜੇ ਕਿਤੇ ਰਸਤੇ ਘੇਰਨੇ ਨੇ ਇਸ ਨੂੰ ਘੇਰ ਲਾ ਕੇ ਕੋਈ ਫਰਕ ਨਹੀਂ ਪੈਂਦਾ, ਸਾਰੇ ਸਰਬਸੰਮਤੀ ਹੋ ਗਈ ਉਸ ਗੱਲ ਤੇ, ਕਮੇਟੀ ਬਣ ਗਈ।
ਕਮੇਟੀ ਦੇ ਵਿੱਚ ਸੀਨੀਅਰ ਲੀਡਰਸ਼ਿਪ ਸੀ ਪਾਤੇ। ਹੁਣ ਇੱਕ ਤਾਂ ਉਹਨਾਂ ਨੇ ਸਾਡੀ ਲੀਡਰਾਂ ਨੇ ਗੱਲ ਕਰਨੀ ਆ ਵੀ ਕਿੰਨਾ ਛੇਤੀ ਕਰ ਸਕਦੇ ਆ। ਇੱਕ ਮੈਂ ਤੁਹਾਡੇ ਰਾਹੀਂ ਵੀ ਕਹਿਣਾ 5 ਮੈਂਬਰੀ ਕਮੇਟੀ ਡੱਲੇਵਾਲ ਸਾਹਿਬ ਨੇ ਬਣਾਈ ਹੋਈ ਹੈ ਗੱਲਬਾਤ ਵਾਸਤੇ। ਉਹ ਡੱਲੇਵਾਲ ਉਹਨਾਂ ਨੂੰ ਆਦੀ 5 ਮੈਂਬਰੀ ਕਮੇਟੀ ਕਹਿੰਦੇ 5-6 ਉਹਨਾਂ ਨੇ ਮਰਜ਼ੀ ਆ ਉਹਨਾਂ ਨਾਲ ਗੱਲ ਕਰ ਲਓ ਤਾਂ ਇੱਕ ਤਾਂ ਹੋ ਸਕਦੀ ਹੈਗੀ। ਇਹੀ ਜਦੋਂ ਮੁੰਡੇ ਦੀ ਡੈਥ ਹੁੰਦੀ ਆ, ਮੁੰਡਾ ਅੱਜ ਸ਼ੁਭਕਰਮਨ ਜਿਹੜਾ ਕਿ ਬੱਲੋ ਦਾ ਹੈਗਾ, ਤੁਹਾਡੇ ਇਲਾਕੇ ਦਾ ਹੈਗਾ ਉਹ ਮੁੰਡਾ, ਉਹ ਅੱਜ 5 ਦਿਨ ਹੋ ਗਿਆ ਪੋਸਟਮਾਰਟਮ ਨਹੀਂ ਹੋ ਰਿਹਾ ਉਹਦਾ, ਉਸ ਨੂੰ ਲੈ ਕੇ ਤੁਹਾਡੀ ਕੀ ਵਿਚਾਰ ਆ, ਤੁਹਾਡਾ ਕੀ ਸਟੈਂਡ ਆ ਉਸ ਡੈਥ ਦੇ ਉੱਪਰ ਜਿਹੜਾ ਮੁੰਡਾ ਉੱਥੇ ਲੜਦਾ ਸ਼ਹੀਦ ਹੋ ਗਿਆ? ਮੇਰਾ ਖਿਆਲ ਹੈ ਮੈਂ ਭਗਵੰਤ ਨੇ ਮੁੱਖ ਮੰਤਰੀ ਨੇ ਇਸ ਅੰਦੋਲਨ ਦੇ ਵਿੱਚ ਵਿਚੋਲਗੀ ਕਰੀ ਹੈ। ਇੱਕ ਤਾਂ ਵਿਚੋਲਗੀ ਉਹਨੇ ਇਹ ਤਰੀਕੇ ਦੀ ਕਰਦਾ ਹੋਵੇ ਵੀ ਕਿਸਾਨਾਂ ਦੀਆਂ ਮੰਗਾਂ ਮੰਨੀ ਹੋ ਜਾਣ। ਇੱਕ ਵਿਚੋਲਗੀ ਸ਼ਾਇਦ ਐ ਕਰੀ ਜਾਂਦਾ ਵੀ ਕਿਸਾਨਾਂ ਨੂੰ ਕਟਾ ਕੇ ਲਿਆਵਾਂ ਸੈਂਟਰ ਸਰਕਾਰ ਤੋਂ ਵੀ ਮੇਰੇ ਸਿਰ ਗੱਲ ਨਾ ਲੱਗੇ, ਉੱਥੇ ਕੁੱਟੇ ਜਾਣ। ਮੇਰਾ ਖਿਆਲ ਹੈ ਭਗਵੰਤ ਪੰਜਾਬ ਦਾ ਮੁੱਖ ਮੰਤਰੀ ਇਹ ਰਣਨੀਤੀ ਕਰੇ। ਉਹਨੇ ਉਹਦੀ ਐਲਾਨ ਕਰਤਾ ਸੀ ਕਹਿੰਦਾ ਮੈਂ ਪਰਚਾ ਦਰਜ ਕਰੂੰ, ਫਿਰ ਡੇਰ ਕਿਉਂ ਕਰੀਏ? ਮਤਲਬ ਮੁੱਖ ਮੰਤਰੀ ਪਰਚਾ ਦਰਜ ਕਰਾ ਸਕਦਾ ਹੈਗਾ, ਠੀਕ ਹੈ। ਅਸੀਂ ਤਾਂ ਕੋਈ ਜਾ ਕੇ ਸਿੱਧਾ ਸਾਡੇ ਤੋਂ ਪਾਵਰ ਨਹੀਂ ਕੋਈ, ਅਸੀਂ ਪਰਚਾ ਦਰਜ ਕਰ ਦਾਂਗੇ। ਤਾਂ ਮੁੱਖ ਮੰਤਰੀ ਕਿਉਂ ਨਹੀਂ ਪਰਚਾ ਦਰਜ ਕਰਾਉਂਦਾ? ਮੈਂ ਪੁੱਛਣਾ ਚਾਹੁੰਦਾ ਉਹਨੂੰ, ਮਤਲਬ ਕਰਦਾ ਵੀ ਕਰਾਵੇ ਕਿ ਵੀ ਕਰੋ ਪਰਚਾ ਦਰਜ, ਪਰਚਾ ਹੋ ਜੇ ਨਾ ਉਹ ਨਾ ਗ੍ਰਹਿ ਸ਼ਾਹ ਨੂੰ ਫੜ ਸਕਦਾ ਕੋਈ, ਨਾ ਹਰਿਆਣੇ ਦੇ ਮੁੱਖ ਮੰਤਰੀ ਨੂੰ ਫੜ ਸਕਦਾ, ਨਾ ਉਹਨਾਂ ਦਾ ਜਿਹੜਾ ਸਟੇਟ ਦਾ ਗ੍ਰਹਿ ਮੰਤਰੀ ਉਹਨੂੰ ਫੜ ਸਕਦਾ। ਪਰ ਜਿਹੜੇ ਜਿੱਦੇ ਮੇਰੇ ਪੁੱਤ ਕੁਰਸੀ ਤੇ ਨਾ ਹੋਏ, ਵਿਰੋਧੀ ਧਿਰ ਹੋਈ, ਉਹਦੇ ਸਿੱਖਾਂ ਦੇ ਮਗਰ ਹੋਣਗੇ ਜਾਂ ਭਗਵੰਤ ਪਰਚਾ ਦਰਜ ਕਰ। ਤੁਸੀਂ ਕੀ ਚਾਹੁੰਦੇ ਹੋ ਵੀ ਪੁਲਿਸ ਵਰਸਸ ਪੁਲਿਸ ਹੋ ਜੇ? ਪੁਲਿਸ ਕਿਵੇਂ? ਕਿਉਂਕਿ ਪਰਚਾ ਦਰਜ ਹੋਵੇ, ਪਰਚਾ ਦਰਜ ਹੋਊਗਾ। ਅਸੀਂ ਪੁਲਿਸ ਤੇ ਨਹੀਂ ਕਰਾਉਂਦੇ, ਮੇਰੀ ਗੱਲ ਤਾਂ ਹੁਣ ਅਸੀਂ ਪੁਲਿਸ ਤੇ ਪਰਚਾ ਨਹੀਂ ਦਰੂਗੇ। ਅਸੀਂ ਤਾਂ ਗ੍ਰਹਿ ਮੰਤਰੀ ਪੁਲਿਸ ਦਾ ਫੌਜ ਦਾ ਮਾਲਕ ਹੁੰਦਾ, ਚਾਹੇ ਉਹ ਸਟੇਟ ਦਾ ਹੋਵੇ ਚਾਹੇ ਉਹ ਸੈਂਟਰ ਦਾ ਹੋਵੇ। ਅਸੀਂ ਕਿਸੇ ਪੁਲਿਸ ਵਾਲੇ ਉਹਦਾ ਹੁਕਮ ਨਾਲ ਗੋਲੀ ਚਲਾਈ ਹੋਊ ਜੇ ਚਲਾਈ ਹੋਊਗੀ, ਮੇਰਾ ਜਿੱਥੋਂ ਤੱਕ ਮੈਂ ਗੱਲ ਕਹਿਣਾਗਾ ਜਿਹੜਾ ਮਤਲਬ ਸਾਡਾ ਕੰਮ ਵਾਲਾ ਬੰਦਾ। ਅਜੇ ਤੱਕ ਤਾਂ ਪੋਸਟਮਾਰਟਮ ਹੀ ਨਹੀਂ ਹੋਇਆ, ਤੁਸੀਂ ਕਿਵੇਂ ਸ਼ੋਅ ਕਰ ਸਕਦੇ ਹੋ ਗੋਲੀ ਲੱਗ ਕੇ ਬੰਦਾ? ਜੇ ਉਹ ਪਰਚਾ ਦਰਜ ਕਰਦੇ ਮੁੱਖ ਮੰਤਰੀ ਹੋ ਜੂਗਾ ਉਹਦੀ। ਜੇ ਉਹਨੇ ਕਰੋੜ ਰੁਪਈਆ ਦਾ ਵੀ ਐਲਾਨ ਕਰਤਾ, ਮੈਂ ਕਿਹਾ ਵੀ ਚੰਗੀ ਗੱਲ ਹੈ, ਚੱਲ ਪਰਿਵਾਰ ਨੂੰ ਸਹਾਇਤਾ ਤਾਂ ਮਿਲੀ, ਬੱਚੇ ਰੋਟੀ ਖਾਂਦੇ ਰਹਿ ਜਾਣਗੇ, ਭੈਣਾਂ ਬਹਿਆਂ ਜਾਣਗੀਆਂ। ਜੇ ਮੁੱਖ ਮੰਤਰੀ ਪਰਚਾ ਦਰਜ ਕਰਵਾ ਦੇ ਤਾਂ ਮਸਲਾ ਹੱਲ ਹੋ ਗਿਆ। ਉਹ ਤਾਂ ਕਿਤੇ ਇਹ ਤਾਂ ਨਹੀਂ ਹੈਗਾ ਵੀ ਇਸ ਵਾਰ ਗਾਤਰਿਆਂ ਵਾਲੇ ਅਗਵਾਈ ਕਰ ਰਹੇ ਆ, ਕਾਮਰੇਡ ਵਰਸ ਸਿੱਖ ਵਾਲਾ ਮੁੱਦਾ ਜਿਹੜਾ ਚੱਲਿਆ ਪਿਛਲੇ ਅੰਦੋਲਨ 'ਚ, ਇਹ ਤਾਂ ਨਹੀਂ ਕਿਤੇ ਮਨ ਦੇ ਵਿੱਚ ਕੋਈ ਵਿਚਾਰਧਾਰਾ ਆ ਰਹੀ ਵੀ ਇਸ ਵਾਰ ਤਾਂ ਕੇਸਰੀ ਝੰਡਿਆਂ ਦੀ ਅਗਵਾਈ ਥੱਲੇ ਅੰਦੋਲਨ ਲੜਿਆ ਜਾ ਰਿਹਾ? ਢਿੱਲੋਂ ਮੰਝੇ ਤੇਰੇ ਸਵਾਲ ਕਰਨਾ ਪੁੱਠੇ ਸਵਾਲ ਕਰਨੇ ਬਹੁਤ ਮਾੜੀ ਗੱਲ ਹੁੰਦੀ ਹੈ ਪੱਤਰਕਾਰ ਨੂੰ। ਨਹੀਂ ਅਸੀਂ ਨਹੀਂ ਇਹ ਤਾਂ ਸਵਾਲ ਪੁੱਛ ਰਹੇ ਆ। ਨਹੀਂ ਤੁਸੀਂ ਜਿਹੜਾ ਲਫ਼ਜ਼ ਵਰਤਿਆ ਹੈ ਕੀ ਵਰਤਿਆ ਦੁਬਾਰੇ ਵਰਤ ਵੀ ਕੋ ਅਗਵਾਈ ਕਰ ਰਹੇ ਨੇ? ਨਹੀਂ ਇਸ ਵਾਰ ਨਹੀਂ ਇਹ ਜਿਹੜੀ ਗੱਲ ਉੱਥੇ ਸਾਡੇ ਸਵਾਲ ਨਹੀਂ, ਲੋਕਾਂ ਦੇ ਨਹੀਂ ਮੈਨੇ ਆਦਲ ਜਿਹੜੀ ਪੱਤਰਕਾਰੀ ਵਿਗਾੜ ਰਹੀ ਹੈ ਸਾਰੇ ਕੰਮ ਨੂੰ, ਉਹਨਾਂ ਦੇ ਸਵਾਲ ਨੇ। ਤੂੰ ਸਿੱਖਾਂ ਬਾਰੇ ਇਹ ਗੱਲ ਬੋਲਣ ਦਾ ਕੀ ਮਤਲਬ ਵੀ ਜਿਹੜੀ ਗੱਲ ਤੁਸੀਂ ਬੋਲੀ ਹੈ? ਨਹੀਂ ਮੈਂ ਇੱਕ ਗੱਲ ਕਹਿਣਾ, ਜਿਹੜੀ ਲੋਕ ਗੱਲ ਕਰਦੇ ਨੇ ਬੈਠ ਕੇ ਲੋਕਾਂ ਦੇ ਨਾਲ ਅਸੀਂ ਨਹੀਂ ਤੂੰ ਮੇਰੀ ਗੱਲ ਸੁਣ ਲੈ। ਜਿਹੜਾ ਸਾਡੇ ਕਾਮਰੇਡਾਂ ਚੋਂ ਕੋਈ ਸਿੱਖਾਂ ਦੇ ਖਿਲਾਫ ਬੋਲੂ ਉਹ ਕੋਈ ਕਾਮਰੇਡ ਹੀ ਨਹੀਂ, ਮੈਂ ਉਹਨੂੰ ਕੋਈ ਕਾਮਰੇਡ ਹੀ ਨਹੀਂ ਮੰਨਦਾ। ਜਿਹੜਾ ਕੋਈ ਸਿੱਖਾਂ ਚੋਂ ਮਤਲਬ ਕਾਮਰੇਡਾਂ ਦੇ ਖਿਲਾਫ ਬੋਲੂ ਮੈਂ ਉਹਨੂੰ ਕੋਈ ਸਿੱਖ ਨਹੀਂ ਮੰਨਦਾ। ਉਹ ਸਰਕਾਰ ਦੇ ਟੌਟ ਬੰਦੇ ਨੇ, ਸਰਕਾਰ ਪੱਖੀ ਨੇ, ਉਹ ਸਾਡੇ ਅੰਦੋਲਨਾਂ ਨੂੰ ਖਰਾਬ ਕਰਨਾ ਚਾਹੁੰਦੇ ਨੇ। ਮਤਲਬ ਅਸੀਂ ਕਿਸੇ ਧਰਮ ਦੇ ਖਿਲਾਫ ਬੋਲੀਏ ਕਿੱਡੀ ਮਾੜੀ ਗੱਲ ਹੈ, ਕਿਉਂ ਬੋਲਣਾ ਚਾਹੀਦਾ? ਅਸੀਂ ਸਤਿਕਾਰ ਨਾਲ ਘੱਡੀ ਹੋਈ ਹੈ, ਆਪਾਂ ਕਹਿ ਸਕਦੇ ਵੀ ਇੱਕ ਸਿੱਖ ਕੌਮ ਹੈ, ਸਿੱਖ ਕੌਮ ਬਾਰੇ ਬੋਲ ਸਕਦੇ ਹਾਂ। ਉਹ ਤੁਸੀਂ ਬਹੁਤ ਕਲੋਟਾ ਲਫ਼ਜ਼ ਬੋਲਿਆ, ਤੁਹਾਡਾ ਆ ਗਿਆ, ਮੈਂ ਨਹੀਂ ਹੁਣ ਦੁਬਾਰੇ ਕਹਿਣਾ ਚਾਹੁੰਦਾ। ਕਿਵੇਂ ਜਿਹੜਾ ਤੁਸੀਂ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਆ ਉਸ ਤੇ ਵੀ ਥੋੜਾ ਸਪਸ਼ਟੀਕਰਨ ਲੈ ਲਈਏ। ਬੜੇ ਸਵੱਬ ਦੇ ਨਾਲ ਸਮਾਂ ਮਿਲਿਆ, ਜਿਹੜੀ ਵੀਡੀਓ ਨੂੰ ਲੈ ਕੇ ਤੁਹਾਡੇ ਮਨ 'ਚ ਵੀ ਗੁੱਸਾ ਹੈਗਾ ਵੀ ਵੀਡੀਓ ਕੱਟ ਕੇ ਕਿਉਂ ਪਾਈ? ਇੱਕ ਰਾਸ਼ਨ ਵੇਚਣ ਵਾਲੀ ਵੀਡੀਓ ਜਿਹੜੀ ਉਹ ਕੀ ਆ, ਪੂਰਾ ਸੱਚ ਕੀ ਆ? ਪੂਰਾ ਮੈਂ ਜਮਾ ਚਲਾ ਦੀ ਜਿੱਥੇ ਕੋਈ ਪਰਵਾਹ ਨਾ ਕਰੀ। ਮੇਰਾ ਖਿਆਲ ਤੁਸੀਂ ਜੰਮੇ ਨਹੀਂ ਹੋਵੋਗੇ ਜਦੋਂ ਗਵਰਨਰ ਦਾ ਘਰੋਂ ਕਰਿਆ ਸੀ। ਮੇਰੇ ਖਿਆਲ ਮਤਲਬ ਉਦੋਂ ਗਵਾਈ ਲੱਖੋਵਾਲ, ਭਵਿੰਦਰ ਮਾਨ, ਰਾਜੇਵਾਲ, ਮਤਲਬ ਮਨਜੀਤ ਕਾਦੀਆਂ ਤੇ ਗੁਰਬਚਨ ਸਿੰਘ ਭਾਮੀਆ, ਇਹ ਸਾਡੇ ਲੀਡਰ ਗਵਾਈ ਗਏ। ਇਹ ਗਵਰਨਰ ਘੇਰਿਆ ਸੀ ਲੈ। ਉਦੋਂ ਵੀ ਅਸੀਂ 3-4 ਮੰਗਾਂ ਲੈ ਕੇ ਗਏ ਸੀ। ਮੈਂ ਤਾਂ ਉਦੋਂ ਸਮਝ ਲਓ 2 ਰੁਪਈਆਂ ਦਾ ਮੈਂਬਰ ਸੀ ਜਥੇਬੰਦੀ ਦਾ। ਉਦੋਂ ਅਸੀਂ ਕਿਤਾ ਕਿਹਾ ਸੀਗਾ ਵੀ ਸਭ ਤੋਂ ਚੁੰਗੀ ਲਈ ਜਾਂਦੀ, ਕਿਉਂ ਲਈ ਜਾਂਦੀ ਹੈ? ਨਰਮੇ ਪਾ ਤੇ ਸਭ ਤੋਂ ਚੁੰਗੀ ਲੈਂਦੇ ਹੁੰਦੇ। ਇੱਕ 300 ਕਰੋੜ ਰੁਪਇਆ ਸਾਡਾ ਖਾਲਾ ਹੋਈ। ਇੱਕ ਸਾਡੇ ਅਸੀਂ ਬਿਜਲੀ ਦੇ ਬਿੱਲ ਬੰਦ ਕਰੀ, ਸਾਡੇ ਕਨੈਕਸ਼ਨ ਕੱਟੇ ਜਾਂਦੇ ਸੀਗੇ। ਇੱਕ ਸਾਨੂੰ ਕਰਜ਼ੇ 'ਚ ਫੜ ਕੇ ਅੰਦਰ ਬੰਦ ਕੀਤਾ ਸੀ। ਜੋ ਗਵਰਨਰ ਕਰੋਗਾ ਬਾਗ ਦੇ ਗਵਰਨਰ 2-3 ਮੀਟਿੰਗਾਂ ਹੋਈਆਂ ਸਾਡੇ ਲੀਡਰਾਂ ਦੀਆਂ। ਉਹ ਕਹਿੰਦਾ ਜਿੰਨਾ ਚੱਕਰੇ ਗਵਰਨਰੀ ਰਾਜ ਰਹੂਗਾ 4 ਗੱਲਾਂ ਤੁਹਾਨੂੰ ਕੁਛ ਨਹੀਂ ਕੋਈ ਕਹੂਗਾ। ਜਿੱਦੇ ਕੋਈ ਸਰਕਾਰ ਬਣ ਗਈ, ਮੈਂ ਮਾਫ ਨਹੀਂ ਕਰ ਸਕਦਾ ਕੋਈ ਚੀਜ਼। ਜਿੱਦੇ ਸਰਕਾਰ ਬਣ ਗਈ ਉਹਦੇ ਅੱਗੇ ਥੋੜਾ ਸਰਕਾਰ ਨਾਲ ਸਮਝੌਤਾ ਹੋ ਜਾਊਗਾ। ਤੇ ਰਾਜਨੀਤਿਕ ਲੋਕਾਂ ਨੇ ਜੋ ਅਕਾਲੀ ਹੁਣ ਕਾਂਗਰਸੀ ਇਹ 4 ਦਿਨ ਹੋਰ ਬੈਠੇ ਰਹਿੰਦੇ ਜੀ, ਇਹ ਜੀ ਮਹੀਨਾ ਹੋਰ ਬੈਠੇ। ਪਿਛਲੇ ਅੰਦੋਲਨ ਵਾਰੀ ਹੋਇਆ ਮੇਰੀ ਗੱਲ ਤਾਂ ਸੁਣ, ਬੈਠੇ ਰਹਿੰਦੇ ਜੀ ਉੱਥੇ। ਉਦੋਂ ਕੁਛ
ਰਾਸ਼ਨ ਬਚ ਗਿਆ ਸੀਗਾ ਠੀਕ ਹੈ ਨਾ ਗੱਲ ਮੈਂ ਉਹ ਗੱਲ ਕਹੀ ਸੀ ਵੀ ਉਹ ਰਾਸ਼ਨ ਸੀ ਮੈਂ ਹੁਣ ਵੀ ਨਹੀਂ ਮੁੱਕਰਦਾ ਸੀ ਵੇਚ ਕੇ ਆਇਆ ਕਰਕੇ ਮਤਲਬ ਉੱਥੇ ਵੇਚ ਕੇ ਮੈਂ ਕਹਿੰਦਾ ਸਾਰੀ ਵੀਡੀਓ ਪਾ ਦੇ ਮੈਨੂੰ ਕੋਈ ਇਤਰਾਜ਼ ਨਹੀਂ ਜਸਕਬੀਰ ਤੇ ਸਾਰੀ ਵੀਡੀਓ ਪਾ ਦੇ ਪਰ ਉਹਨੇ ਕੱਟ ਕੇ ਕੱਲੀ ਪਾਈ ਕਿ ਯਾਰ ਪੈਸੇ ਕਮਾਉਣ ਦੇ ਮਾਰੇ ਅੱਗੇ ਉਹ ਮੈਂ ਕਹਿੰਦਾ ਹੁੰਦਾ ਮੇਰੀ ਗੱਲ ਤਾਂ ਸੁਣੋ ਗੁੱਸਾ ਨਾ ਹੁਣ ਮੇਰੀ ਗੱਲ ਕਰਿਓ ਗੱਲ ਦਾ ਅੱਗੇ ਮੇਰੀ ਗੱਲ ਤਾਂ ਸੁਣ ਜਿਹੜਾ ਜੱਟ ਨਹੀਂ ਮੇਰੀ ਗੱਲ ਸੁਣ ਜਿਹੜਾ ਜੱਟ ਘੋੜੀ ਰੱਖਦਾ ਐਂ ਕਹਿੰਦੇ ਜੱਟ ਘੋੜੀ ਉਹ ਰੱਖ ਸਕਦਾ ਜਿਹੜਾ ਇੱਕ ਹੱਥ ਦੀ ਕਮਾਈ ਘੋੜੀ ਨੂੰ ਖਵਾਊਗਾ ਅੱਜ ਬਣਾ ਕੇ ਚੈਨਲ ਹਰ ਕੋਲੇ ਵੱਡੀਆਂ ਵੱਡੀਆਂ ਗੱਡੀਆਂ ਹੈ ਫਿਰ ਵੈਸੇ ਹੀ ਬਣਦੇ ਨਾ ਹੋਰ ਕੀ ਬਣਦਾ ਪੁੱਠੀਆਂ ਸਿੱਧੀਆਂ ਗੱਲਾਂ ਕਹਾ ਕੇ ਸੁਖਬੀਰ ਕੋਲੇ ਵੀ ਗੱਡੀ ਹੈ ਮਤਲਬ ਜੇ ਆਪਾਂ ਕਹੀਏ ਉਹ ਸੁਖਬੀਰ ਮਤਲਬ ਹੋਰ ਦਾ ਸੌਕਲੀ ਬਾਈ ਤਾਂ ਕਰਦਾ ਨਹੀਂ ਮੈਨੂੰ ਲੱਗਦਾ ਉਹ ਲੱਗਣ ਤੇ ਮੇਰੇ ਵਰਗੇ ਬੁੱਢੇ ਲੀਡਰਾਂ ਦੀਆਂ ਤੋੜ ਕੇ ਪਾਉਣੀਆਂ ਤੇ ਫਿਰ ਉਹਨੇ ਚੱਲਣਾ ਫਿਰ ਗੁੱਸਾ ਤਾਂ ਆਊਗਾ ਹੀ ਮੈਂ ਕਹਿੰਦਾ ਸਾਰੀ ਵੀਡੀਓ ਪਾ ਦੇ ਚਲੋ ਮੈਨੂੰ ਕੋਈ ਗੁੱਸਾ ਨਹੀਂ ਹੋਊਗਾ ਸਾਰੀ ਸੁਣੇ ਹੁਣ ਮੱਕੜ ਹੈ ਸੀਨੀਅਰ ਲੀਡਰ ਹੈ ਸਿਆਣਾ ਬੈਣਾ ਬੰਦਾ ਫਿਰ ਕਦੇ ਮੂਹਰੇ ਕਰਦਾ ਰੂਦੂ ਕਹਿੰਦਾ ਵੀ ਰਾਥਲ ਵੇਚਿਆ ਤੂੰ ਮੇਰੇ ਨਾਲ ਗੱਲ ਕਰ ਲੇਗਾ ਵੇਚਿਆ ਤਾਂ ਹੈ ਨਾ ਫਿਰ ਮੈਂ ਕਦੋਂ ਕਹਿੰਦਾ ਵੀ ਉਹ ਚ ਹੋਇਆ ਮਤਲਬ ਨਹੀਂ ਖੜ ਜਾ ਮੇਰੀ ਗੱਲ ਤਾਂ ਸੁਣ ਵੀ ਉਹ ਪੁਰਾਣਾ ਦੋਲਣਾ ਹੈ ਮੈਨੂੰ ਮੱਕੜ ਪੁੱਛ ਲਈ ਪ੍ਰਧਾਨ ਜੀ ਕਦੋਂ ਗੱਲ ਹੋਈ ਹੈ ਨਹੀਂ ਉਹ ਜੋੜਦੇ ਨੇ ਇਸ ਨਾਲ ਇਸ ਨਾਲ ਦਿੱਲੀ ਵਾਲੇ ਦੋਲਣ ਨਾਲ ਦਿਖਾਉਂਦੇ ਨੇ ਵੀ ਉਹਦੇ ਨਾਲ ਜੋੜ ਦਈਏ ਮੈਂ ਕਹਿੰਦਾ ਉਹਦੇ ਨਾਲ ਜੁੜ ਜੇ ਗੱਲ ਸਾਨੂੰ ਕੀ ਇਤਰਾਜ਼ ਆ ਉਸ ਗੱਲ ਇਹਦੇ ਚੋਂ ਕੀ ਕੁਝ ਵੇਚਤਾ ਕੁਝ ਨਹੀਂ ਵੇਚ ਕੀ ਵੇਚਣਾ ਸੀਗਾ ਕਿੰਨੇ ਕ ਪੈਸਿਆਂ ਦਾ ਵੀ ਕਾਫੀ ਰੌਲਾ ਨਾ ਕੋਈ ਰੌਲਾ ਨਹੀਂ ਕੱਦੇ ਪਿਆ ਦੱਸੋ ਜਿਹੜੇ ਕਹਿੰਦੇ ਪਿਛਲੇ ਅੰਦੋਲਨ ਦੇ ਵਿੱਚ ਪੈਸੇ ਇਕੱਠੇ ਹੋਏ ਸੀ ਉਹਨਾਂ ਦਾ ਹਜੇ ਹਿਸਾਬ ਬਿਲਕੁਲ ਸਾਰਾ ਹਿਸਾਬ ਕਿਤਾਬ ਸਾਡੇ ਕੋਲੇ ਸਾਡੇ ਸਾਰਾ ਹਿਸਾਬ ਕਿੰਨੇ ਕ ਪੈਸੇ ਇਕੱਠੇ ਹੋ ਗਏ 7 ਕਰੋੜ ਰੁਪਏ ਇਕੱਠਾ ਸੀ 6 ਕਰੋੜ ਲੱਗ ਗਿਆ ਕਰੋੜ ਹੈਗੇ 6 ਕਰੋੜ ਕਾਹਦੇ ਤੇ ਲੱਗ ਗਿਆ ਜੋ ਖਰਚਾ ਉੱਥੇ ਜਨਰਲ ਖਰਚਾ ਹੁੰਦਾ ਸੀ ਮੈਂ ਦਾ ਸਪੀਕਰ ਤੇ ਹੋਰ ਸਾਰੇ ਖਰਚੇ ਹੁੰਦੇ ਸੀ ਉਹ ਅਸੀਂ ਲਿਸਟ ਜਾਰੀ ਕਰਤੀ ਆ ਸਾਰੀ ਕਰੀ ਆ ਸਾਨੂੰ ਕੋਈ ਦਿੱਕਤ ਨਹੀਂ ਇਸ ਗੱਲ ਦਾ ਕੋਈ ਮੈਂ ਪਰ ਲੋਕ ਤਾਂ ਇਹ ਕਹਿੰਦੇ ਨਾ ਕਹਿੰਦੇ ਕਿ ਵੀ ਇਹਨਾਂ ਨੇ ਕਿਸੇ ਨੂੰ ਰੋਟੀ ਤੱਕ ਨਹੀਂ ਖਵਾਈ ਉਹ ਵੀ ਕਾਰ ਸੇਵਾ ਦਾ ਲੰਗਰ ਚੱਲਦੇ ਰਹੇ ਨੇ ਉਹ ਲੋਕ ਤਾਂ ਮੇਰਾ ਖਿਆਲ ਹੈ ਬਾਬੇ ਨਾਨਕ ਨੂੰ ਨਹੀਂ ਬਖਸ਼ਿਆ ਸੀ ਮਤਲਬ ਉਹ ਕਹਿੰਦੇ ਕਰਾਹੇ ਪਾਉਂਦਾ ਲੋਕ ਨਹੀਂ ਕਿਸੇ ਨੂੰ ਬਖਸ਼ਦੇ ਹੁੰਦੇ ਚੰਗੇ ਕੰਮ ਕਰ ਰਹੇ ਉਹ ਨਹੀਂ ਬਖਸ਼ਦੇ ਹੁੰਦੇ ਲੋਕ ਬਾਰੇ ਹੁੰਦੇ ਨੇ ਲੋਕ ਨਹੀਂ ਬਦਮਾਸ਼ ਸ਼ਰਾਰਤੀ ਉਹ ਨਹੀਂ ਬਖਸ਼ਦੇ ਸਾਰੇ ਲੋਕ ਨਹੀਂ ਇਹਨਾਂ ਨੂੰ ਮੰਨਦੇ ਜਿਹੜੇ ਗਲਤ ਗੱਲਾਂ ਕਰਦੇ ਨੇ ਉਹ ਸ਼ਰਾਰਤੀ ਹੁੰਦੇ ਹੋਰ ਕੀ ਹੁੰਦੇ ਨੇ ਜਿਹੜੇ ਸਵਾਲ ਕਰਦੇ ਨੇ ਨਹੀਂ ਸਵਾਲ ਤਾਂ ਕੋਈ ਮਾੜੀ ਨਹੀਂ ਮੈਂ ਕਹਿੰਦਾ ਤੂੰ ਮੈਥੋਂ ਕੋਈ ਸਵਾਲ ਪੁੱਛ ਬਿਲਕੁਲ ਨਹੀਂ ਕਹੂੰਗਾ ਸ਼ਰਾਰਤ ਮੈਂ ਪੱਤਰਕਾਰ ਹੈ ਸਵਾਲ ਪੁੱਛਣਾ ਤੂੰ ਜਿੰਨਾ ਹੀ ਮੈਥੋਂ ਵਿੰਗਾ ਟੇਢਾ ਪੁੱਛ ਹੱਕ ਬਣਦਾ ਤੇਰਾ ਤੈਨੂੰ ਮੌਲਿਕ ਅਧਿਕਾਰ ਹੈ ਤੇਰਾ ਠੀਕ ਹੈ ਗੁੱਸਾ ਆਉਂਦਾ ਕਦੇ ਗੁੱਸਾ ਜਦੋਂ ਕੋਈ ਬੰਦਾ ਵਿੰਗਾ ਟੇਢਾ ਕੰਮ ਕਰਦਾ ਗੁੱਸਾ ਤਾਂ ਆ ਹੀ ਜਾਂਦਾ ਇਹੀ ਹੈ ਨਾ ਇਹੀ ਮੈਂ ਸੁਖਬੀਰ ਪੱਤਰਕਾਰਾਂ ਤੇ ਆਉਂਦਾ ਕਦੇ ਗੁੱਸਾ ਨਹੀਂ ਪੱਤਰਕਾਰ ਤੇ ਕੋਈ ਗੁੱਸਾ ਨਹੀਂ ਮੇਰਾ ਨਾ ਕਿਸੇ ਤੇ ਕੋਈ ਹੈਗਾ ਐ ਗੁੱਸਾ ਮੇਰੀ ਗੱਲ ਅਸੀਂ ਤਾਂ ਹਰ ਇੱਕ ਦਾ ਉੱਥੇ ਸਤਿਕਾਰ ਕਰਿਆ ਕੋਈ ਪੱਤਰਕਾਰ ਵਗੇ ਕਹਿੰਦੇ ਗੁੱਸਾ ਬਹੁਤ ਹੁੰਦਾ ਰੋਲ ਨਹੀਂ ਸ਼ੀਸ਼ੇ ਸ਼ੂਸ਼ੇ ਆਪ ਹੀ ਭੰਨ ਦਿੰਦੇ ਨੇ ਗੱਡੀਆਂ ਨਹੀਂ ਮੈਂ ਕਿਉਂ ਮੈਨੂੰ ਪੁਲਿਸ ਵਾਲੇ ਭੰਨਿਆ ਮੈਂ ਕਿਉਂ ਭੰਨੂਗਾ ਪੁਲਿਸ ਵਾਲੇ ਭੰਨਿਆ ਮੈਂ ਕਿਉਂ ਭੰਨੂਗਾ ਕਹਿੰਦੇ ਗੱਭਰੂ ਖੜ ਜਾ ਪੁਲਿਸ ਵਾਲੇ ਪਵਾ ਕੇ ਦਿੱਤਾ ਕਿ ਦਿੱਤਾ ਸੀ ਪੁਲਿਸ ਵਾਲੇ ਪਵਾ ਕੇ ਦਿੱਤਾ ਸੀ ਸਾ ਨਹੀਂ ਸ਼ੀਸ਼ਾ ਪਵਾ ਕੇ ਦਿੱਤਾ ਕਿ ਇਹ ਗੱਲ ਸਾਹਮਣੇ ਆਈ ਨਹੀਂ ਜੇ ਉਹਨਾਂ ਨੇ ਭੰਨੇ ਸਾਹਮਣੇ ਤੋਂ ਛੱਡ ਗੱਲ ਢਿੱਲੋਂ ਉਹ ਜਦੋਂ ਆਪਣਾ ਲਾਲ ਕਿਲ੍ਹਾ ਨਿਬੜ ਗਿਆ ਸੀ ਝੰਡਾ ਚੜਾਉਣ ਵਾਲਾ ਸਾਰਾ ਕੁਝ ਹੋ ਗਿਆ ਸੀਗਾ ਮੇਰੀ ਪਤਾ ਨਹੀਂ ਮੋਦੀ ਗੁਜਰਾਤ ਸ਼ਾਹ ਗੁਜਰਾਤ ਡਾਨੀ ਗੁਜਰਾਤ ਬਾਨੀ ਗੁਜਰਾਤ ਇੱਕ ਉੱਥੋਂ ਟੀਮ ਲਿਆਂਦੀ ਟੀਮ ਲਿਆਂਦੀ ਮੇਰੀ ਗੱਡੀ ਉਸ ਦਿਨ ਉੱਥੇ ਦਿਖਾਤੀ ਉਹਨੇ ਭੈਣ ਕਿਵੇਂ ਦਿਖਾਈ ਅੱਛਾ ਮੇਰਾ ਥੋੜੇ ਪੱਤਰਕਾਰ ਗਏ ਹੋਣਗੇ ਤਾਂ ਨਹੀਂ ਨਾ ਬਿਲਕੁਲ ਵੀ ਨਹੀਂ ਮੈਂ ਤਾਂ ਜਿਹੜਾ ਰਸਤਾ ਸੀ ਤੈਅ ਕਰੇ ਸੀ ਉੱਥੇ ਗਏ ਸੀਗੇ ਉੱਥੇ ਕੌਣ ਦੀ ਦਿਖਾਦੀ ਮੈਂ ਵੀ ਹੈਰਾਨ ਮੈਨੂੰ ਮੈਂ ਦੇਖੀ ਵੀਡੀਓ ਮੈਂ ਯਾਰ ਇਹ ਕਿਵੇਂ ਕਰਤੀ ਉਸ ਡੇਟ ਉਹ ਤੇ ਜਿਹੜਾ ਮੇਰੇ ਕਨਾਲ ਲੀਡਰ ਜਿਹੜਾ ਰਹਿੰਦਾ ਉਹ ਡਰ ਗਿਆ ਕਹਿੰਦਾ ਵੀ ਤੈਨੂੰ ਹੁਣ ਫੜਨਗੇ ਮੈਂ ਫੜਨਾ ਫੇਰ ਕਿਜੂਗਾ ਮਤਲਬ ਤੇ ਕਹਿੰਦਾ ਪੰਜਾਬ ਨਹੀਂ ਜਾਣਾ ਮੈਂ ਕਿਹਾ ਪਰਸੋਂ ਨੂੰ ਮੈਂ ਤਾਂ ਜਾਊਂਗਾ ਮੈਂ ਨਹੀਂ ਹਟਦਾ ਮੈਂ ਸਟੇਜ ਤੋਂ ਬੋਲ ਕੇ ਆ ਵੀ ਖੱਟਰ ਮੈਂ ਜਾਊਂ ਪਰਸੋਂ ਨੂੰ ਪੰਜਾਬ ਫੜ ਲਈ ਭਈਏ ਫੜਨਾ ਹੈਗਾ ਮੈਂ ਪੰਜਾਬ ਹੋਇਆ ਕੋਈ ਟਿੱਕਾ ਨਹੀਂ ਇਹ ਪ੍ਰੈਸ ਦੇ ਰਾਹੀਂ ਵਿੰਗਾ ਟੇਢਾ ਬਹੁਤ ਜ਼ਿਆਦਾ ਕੁਝ ਕੀਤਾ ਜਾਂਦਾ ਢਿੱਲੋਂ ਨਹੀਂ ਤੁਹਾਡੀ ਗੱਡੀ ਕਿਵੇਂ ਪਹੁੰਚ ਗਈ ਫਿਰ ਉੱਥੇ ਪਤਾ ਨਹੀਂ ਮੈਨੂੰ ਨਹੀਂ ਪਤਾ ਸੋਨੂੰ ਜ਼ਿਆਦਾ ਪਤਾ ਹੋਊਗਾ ਹੁਣ ਮੈਂ ਮੇਰੇ ਪੋਤੇ ਨੂੰ ਫੋਨ ਕਰਿਆ ਸੁਖਬੀਰ ਨੇ ਵੀ ਮੈਂ ਹੀ ਨਹੀਂ ਪਾਈ ਕਿਸੇ ਨੇ ਹੋਰ ਪਾਤੀ ਹੋਰ ਕਿਵੇਂ ਪਾ ਦੂ ਮੇਰੀ ਗੱਲ ਤਾਂ ਸੁਣ ਲੈ ਉਹਦੇ ਕੋਲ 10-15 ਉਹਦੇ ਚੈਨਲ ਚੱਲਦੇ ਨੇਗੇ ਉਹਦੇ ਚੈਨਲ ਨਹੀਂ ਪਾਈ ਆ ਕਿਸੇ ਨੇ ਜੇ ਮੈਂ ਕਿਹਾ ਚੱਲ ਮੈਂ ਤਾਂ ਇਹਦਾ ਉਹਨੂੰ ਕੁਝ ਕਰ ਨਹੀਂ ਸਕਦਾ ਵੀ ਜਸਵੀਰ ਦੇ 10-15 ਚੈਨਲ ਚੱਲਦੇ ਹਾਂ ਉਹ ਚੱਲਦੇ ਨੇ ਉਹਦੇ ਆਪਦੇ ਚ ਬਣਾਏ ਹੋਏ ਨੇ ਜਿਵੇਂ ਤੁਸੀਂ ਬਣਾਉਣੇ ਗਰੁੱਪ ਜੇ ਬਣਦੇ ਤੁਹਾਡੇ ਇਹੀ ਤੇ ਵੀ ਮਤਲਬ ਉਹ ਫਿਰ ਉਹ ਪੁੱਛ ਲੈ ਵੀ ਕਿਹਨੇ ਪਾਤੇ ਜੇ ਉਹਦੀ ਬਦਨਾਮੀ ਤਾਂ ਸੁਖਬੀਰ ਤੇ ਮੇਰੀ ਹੋਈ ਆ ਨਾ ਫਿਰ ਸੁਖਬੀਰ ਉਹਨੂੰ ਕਹੇ ਵੀ ਕੱਟ ਕੇ ਸਾਡੀ ਕਿਵੇਂ ਪਾਈ ਓਏ ਕਹਿ ਸਕਦਾ ਬੰਦਾ ਹੁਣ ਤੇ ਮੇਰੀ ਗੱਲ ਕੋਈ ਕੱਟ ਕੇ ਪਾਵੇ ਤੇਰੀ ਜ਼ਿੰਮੇਵਾਰੀ ਹੈ ਤੂੰ ਫੜੇਗਾ ਉਹਨੂੰ ਜਾ ਕੇ ਵੀ ਦੱਸ ਕਿਉਂ ਪਾਈਏ ਮਤਲਬ ਮੈਂ ਤਾਂ ਕੁਝ ਨਹੀਂ ਮੇਰੀ ਕਾਹਦੀ ਜ਼ਿੰਮੇਵਾਰੀ ਹੈ ਇੰਟਰਵਿਊ ਆਉਣ ਯਾਰ ਹੋਊਗਾ ਕੀ ਪਤਾ ਕਿਹੜਾ ਕਿੱਥੋਂ ਜਾ ਕੇ ਨਹੀਂ ਉਹ ਫਿਰ ਤੇਰੀ ਜ਼ਿੰਮੇਵਾਰੀ ਕਿਉਂ ਮੈਨੂੰ ਖਰਾਬ ਤਾਂ ਭਈ ਪ੍ਰਧਾਨ ਨਾਲ ਲੜਾਉਣਾ ਉਹ ਤਾਂ ਫਿਰ ਤਾਂ ਤੇਰੀ ਤਾਂ ਡਿਊਟੀ ਬਣਦੀ ਹੈ ਨਾ
ਵੀ ਮੈਨੂੰ ਪ੍ਰਧਾਨ ਕਿਉਂ ਗੁੱਸੇ ਕਰ ਦਾਂਗਾ, ਮਤਲਬ ਦਾ ਵੀ ਸਾਨੂੰ ਆਪ ਚੰਤੂ ਤੂੰ ਮੈਂ ਦੀ ਉਹ ਤਾਂ ਨਹੀਂ ਅਸੀਂ ਤਾਂ ਤੂੰ ਮੈਂ ਕਰਾਈ ਨਹੀਂ ਤੁਹਾਡੀ, ਤੁਸੀਂ ਤਾਂ ਆਪ ਹੀ ਨਹੀਂ ਇਕੱਠੇ ਬੈਠ ਕੇ ਰਾਜੀ ਹੈਗੇ। ਤੁਸੀਂ ਦੱਸੋ ਵੀ ਕਿੱਥੇ ਤੁਸੀਂ ਕਹਿ ਰਹੇ ਹੋ ਵੀ ਅਸੀਂ ਇਕੱਠੇ ਬੈਠਦੇ ਆ, ਅਸੀਂ ਇਕੱਠੇ ਜਾ ਕੇ ਅੰਦੋਲਨ ਲੜਦੇ ਆ। ਅਸੀਂ ਤਿਆਰ ਆ ਅੰਦੋਲਨ ਲੜਨ ਨੂੰ, ਅੰਦੋਲਨ ਬੈਠੀ ਨਹੀਂ ਘਰੇ ਨਹੀਂ। ਖਨੌਰੀ ਬਾਰਡਰ ਤੇ ਮੇਰੀ ਗੱਲ ਸੁਣੋ, ਖਨੌਰੀ ਬਾਰਡਰ ਤੇ ਇੱਕ ਮੁੰਡਾ ਮਰ ਗਿਆ, ਖਨੌਰੀ ਬਾਰਡਰ ਤੇ ਭੰਨ ਤੋੜ ਹੋ ਗਈ ਟਰੈਕਟਰ ਟਰਾਲੀਆਂ ਦੀ, ਦੱਸੋ ਤੁਹਾਡਾ ਕਿੱਥੇ ਬਿਆਨ ਆਇਆ? ਕੋਈ ਅੱਜ ਤੱਕ ਨਹੀਂ ਨਿਖੇਧੀ ਕਰੀ ਸਾਰੇ ਬਿਆਨਾਂ ਨੇ। ਉਹਦੇ ਮਤਲਬ ਉਹਨੂੰ ਸ਼ਰਧਾ ਦੇ ਫੁੱਲ ਭੇਟ ਵੀ ਕਰੀ ਨੇ ਵੱਡੀ ਮੀਟਿੰਗ 'ਚ, ਤੇ ਨਿਖੇਧੀ ਵੀ ਕਰੀ ਆ, ਪਹਿਲਾਂ ਵੀ ਉਦੋਂ ਨਿਖੇਧੀ ਕਰੀ। ਅਸੀਂ ਉਹਦੇ ਜਿੱਦੇ ਇਹਨਾਂ ਤੇ ਹਮਲਾ ਹੋ ਗਿਆ ਅਥਰੂਗਾ ਛੜ ਤੇ 3 ਘੰਟੇ ਲਈ ਟੂਬਲ 'ਚ ਖੋਲੇ ਵੀ ਫ੍ਰੀ ਕਰਤੇ, ਗਰਾਂ ਵਾਲਿਆਂ ਨੇ 4 ਘੰਟੇ ਰੀਲਾਂ ਰੋਕੀਆਂ। ਫਿਰ 3 ਦਿਨਾਂ ਲਈ ਸੀ ਭਾਰਤੀ ਜਨਤਾ ਪਾਰਟੀ ਜਿਹੜੇ ਪ੍ਰਧਾਨਾਂ ਤੱਕ ਉਹਨਾਂ ਦੇ ਘਰਾਂ ਦੇ ਬਾਰਗੇ ਧਰਨੇ ਰੱਖੇ, ਨਾਲ ਹੀ ਸਾਡੇ ਗਰਾਹਾਂ ਨੇ ਰੱਖੇ। ਫਿਰ ਆ ਵੱਡੀ ਮੀਟਿੰਗ ਸੱਦ ਕੇ ਕਮੇਟੀ ਬਣਾਤੀ, ਇੱਥੇ ਇੰਨਾ ਕੁਝ ਕਰ ਸਕਦਾ, ਤੁਸੀਂ ਕਰ ਸਕਦੇ। ਹੁਣ ਫੇਰ ਟੋਲ ਪਲਾਜ਼ੇ ਓਪਨ ਨੇ? ਨਹੀਂ ਹੁਣ ਨਹੀਂ ਜੀ, ਕਿਹੜਾ ਵਾਪਸ ਲੈ ਜੀ, ਵਾਪਸ ਲੈ ਲੈ। ਹੁਣ ਫਿਰ ਅਗਲਾ ਐਕਸ਼ਨ ਕੀ ਆ ਤੁਹਾਡਾ? ਅਗਲਾ ਐਕਸ਼ਨ ਏਕਤਾ ਦਾ। ਏਕਤਾ ਤੁਸੀਂ ਹੱਥ ਵਧਾਉਂਗੇ ਜਾਂ ਉਹ ਵਧਾਉਣਗੇ? ਅਸੀਂ ਕਮੇਟੀ ਬਣਾਤੀ, ਹੱਥ ਵਧਾ ਲਿਆ। ਮਤਲਬ ਉਧਰੋਂ ਡੱਲੇਵਾਲ ਸਾਹਿਬ ਨੇ ਬਣਾਈ ਹੈ, ਡੱਲੇਵਾਲ ਸਾਹਿਬ ਆਪਦੀ ਕਮੇਟੀ ਨੂੰ ਕਹੀ ਉਹਨਾਂ ਨਾਲ ਜਾ ਕੇ ਗੱਲ ਕਰੋ। ਮਤਲਬ ਇਹ ਕੋਈ ਹੈਂਕੜਬਾਜੀ ਤਾਂ ਨਹੀਂ? ਨਾ ਕਿਸੇ 'ਚ ਵੀ ਨਹੀਂ, ਨਾ ਇਸ ਗੱਲ 'ਚ ਕਿਸੇ 'ਚ ਵੀ ਨਹੀਂ, ਬਿਲਕੁਲ ਨਹੀਂ। ਤੁਸੀਂ 14 ਤਰੀਕ ਨੂੰ ਕਹਿ ਰਹੇ ਹੋ ਅਸੀਂ ਦਿੱਲੀ ਜਾਣਾ, ਅਗਲੇ ਮਹੀਨੇ ਤੁਹਾਨੂੰ ਵੜਨ ਦੇਣਗੇ ਦਿੱਲੀ 'ਚ? ਨਾ ਇਹ ਕੋਈ ਕੀ ਪਤਾ ਬਣਨ ਦੇਣਾ, ਬੜੀ ਜ਼ਰੂਰਤ ਨਹੀਂ। ਤੁਸੀਂ ਮਹਾ ਪੰਚਾਇਤ ਰੱਖ ਦਿੱਤੀ ਹੈ? ਹਾਂ ਪਰ ਅਸੀਂ ਟਰੈਕਟਰ ਨਹੀਂ ਲੈ ਕੇ ਜਾਂਦੇ, ਅਸੀਂ ਰੇਲਾਂ ਰਾਹੀਂ ਜਾਈਏ, ਅਸੀਂ ਆਪਦੀਆਂ ਗੱਡੀਆਂ ਰਾਹੀਂ ਜਾਈਏ, ਕਾਸੇ ਰਾਹੀਂ ਜਾਈਏ, ਜੇ ਜਾਣ ਦਿਓ ਸਰਕਾਰ, ਟਰੈਕਟਰ ਨਹੀਂ ਲੈ ਕੇ ਜਾਂਦੇ ਇਸ ਮਹਾ ਪੰਚਾਇਤ 'ਚ। ਇਹ ਕੱਲ ਨੂੰ ਅਸੀਂ ਸਾਰੀਆਂ ਮਤਲਬ ਪੰਜਾਬ ਦੇ ਵਿੱਚ ਕੀ ਭਾਰਤ ਪੱਧਰ ਦੀ ਜਿੱਥੇ ਸਾਡੇ ਵਰਕਰ ਨੇਗੇ ਸੜਕਾਂ ਤੇ ਟਰੈਕਟਰ ਖੜਾਉਣਗੇ, ਮਾਰਚ ਨਹੀਂ ਕਰਦੇ। ਚੋਣ ਜਾਬਤਾ ਵੀ ਲੱਗ ਗਿਆ? ਚੋਣ ਜਾਬਤਾ ਸਾਨੂੰ ਕੀ ਕਹਿੰਦਾ, ਮੈਂ ਡੱਲਿਆ ਸਾਹਿਬ ਨੂੰ ਕਹਿਣਾ ਚਾਹੁੰਦਾ, ਲੱਗ ਜੇ, ਅਸੀਂ ਕੀ ਇਲੈਕਸ਼ਨ ਲੜਨੀ ਆ? ਇਹ ਤਾਂ ਖੱਟੀ ਦਾ ਸਵਾਦ ਲੜੀ ਤਾਂ ਹੈ। ਨਹੀਂ ਖੱਟੀ ਦਾ ਸਵਾਦ ਦੇਖ ਲਿਆ। ਨਹੀਂ ਲੜੀ ਹੈ, ਮੈਂ ਹਾਂ ਲੜੀ ਹੈ, ਮੈਂ ਕਦੋਂ ਮੁੱਕਰਦਾ, ਲੜੀ ਹੈ 100 ਵਾਰੀ ਕਦੋਂ ਲੜੀ ਹੈ, ਪਰ ਅਸੀਂ ਗਾਹਾਂ ਨਹੀਂ ਲੜਨਾ। ਅਸੀਂ ਤਾਂ ਮੈਂ ਕਹਿੰਦਾ ਡੱਲਿਆ ਏਕਤਾ ਕਰੇ। ਇਹ ਪਤਾ ਲੱਗ ਗਿਆ ਵੀ ਕਿੰਨੇ ਕ ਪਾਣੀ 'ਚ ਨੇ ਕਿਸਾਨ ਲੀਡਰ? ਕਿਸਾਨ ਲੀਡਰ ਨਹੀਂ, ਲੋਕਾਂ ਦੀ ਰਾਏ ਹੁੰਦੀ ਹੈ, ਕਿਹੜੀ ਰਾਏ ਨੂੰ ਉਹ ਮਤਲਬ ਦਾ ਬੂਰਾ ਪਾਉਣਾ ਹੈਗਾ ਉਹਨਾਂ ਦੀ ਮਰਜ਼ੀ। ਮੈਂ ਕਹਿੰਦਾ ਉਹ ਲੋਕਾਂ ਦਾ ਫੈਸਲਾ ਮੈਂ ਹਜੇ ਵੀ ਠੀਕ ਸਮਝਦਾ। 70 ਸਾਲ ਦੇ ਮੁੱਢ ਪੱਟ ਤੇ ਲੋਕਾਂ ਨੇ ਜਿਹੜੇ ਕਹਿੰਦੇ ਸਾਨੂੰ ਕੋਈ ਪਾਰਟੀ ਸਾਨੂੰ ਕੋਈ ਗਿਲਾ ਨਹੀਂ, ਸਾਨੂੰ ਵੋਟਾਂ ਨਹੀਂ ਪਾਈਆਂ, ਕੋਈ ਫਰਕ ਨਹੀਂ ਪੈਂਦਾ। ਹਾਂਜੀ, ਅਫਸੋਸ ਨਹੀਂ ਕੋਈ? ਨਾ ਬਿਲਕੁਲ ਨਹੀਂ ਕਿਸੇ ਅਫਸੋਸ, ਕਿਉਂਕਿ ਏਡੀਆਂ ਵੱਡੀਆਂ ਫੀਲਿੰਗਾਂ ਚੱਕੀਆਂ ਗਈਆਂ ਇੱਕ ਟਾਈਮ ਕਿ ਬਸ ਅਸੀਂ ਤਾਂ ਐਮਐਲਏ ਬਣ ਗਏ, ਅਸੀਂ ਤਾਂ ਮੁੱਖ ਮੰਤਰੀ ਬਣ ਗਏ। ਦੇਖੋ ਇਹ ਫੀਲਿੰਗ ਤਾਂ ਸੀ ਨਾ। ਨਹੀਂ ਵੇਲੇ ਵੇਲੇ ਦੇ ਰਾਗ ਸੀਗੇ ਵੀ ਕੀ ਬਣਨਾ ਕਿਸਾਨੀ ਅੰਦੋਲਨ 'ਚ ਜਦੋਂ ਤੁਸੀਂ ਲੰਘਦੇ ਸੀ, ਫੀਲਿੰਗ ਤਾਂ ਹੈ। ਜਦੋਂ ਸਿੰਘੂ ਬਾਰਡਰ ਵਾਲੀ ਸਟੇਜ ਤੋਂ ਲੈ ਕੇ ਉਰੇ ਰਸੋਈ ਤੱਕ ਆਉਂਦੇ ਸੀ, ਉਦੋਂ ਫੀਲਿੰਗ ਤਾਂ ਪੂਰੀ ਹੁੰਦੀ ਸੀ। ਪਹਿਲਾਂ ਇੱਕ ਦੱਸ, ਜੇ ਮੈਨੂੰ ਫੀਲਿੰਗ ਹੁੰਦੀ ਜਾਂ ਮੈਨੂੰ ਲਾਲਚ ਹੁੰਦਾ, ਫਿਰ ਤਾਂ ਇਲੈਕਸ਼ਨ ਮੈਂ ਖੁਦ ਲੜਦਾ। ਮੈਂ ਆਪਦਾ ਸੈਕਟਰੀ ਲੜਿਆ, ਸੈਕਟਰੀ ਇਲੈਕਸ਼ਨ ਲੜੀ ਹੈ, ਕਿਸੇ ਵੱਡੇ ਲੀਡਰ ਨੇ, ਰਾਜਾਂ ਨੇ ਲੜੀ ਹੈ, ਵੱਡੇ ਲੀਡਰ ਨੇ, ਸਾਡੇ ਇਕੱਲੇ ਨੇ, ਹੋਰ ਕਿਸੇ ਨੇ ਦੂਜੇ ਨੰਬਰ ਦਾ, ਤੀਜੇ ਨੰਬਰ ਦੇ ਲੀਡਰ ਨੇ ਇਲੈਕਸ਼ਨ ਲੜੀ ਹੈ। ਜੇ ਮੈਨੂੰ ਕੋਈ ਲਾਲਚ ਹੁੰਦਾ ਫਿਰ ਤਾਂ ਮੈਂ ਟਿਕਟ ਮੈਨੂੰ ਮਿਲ ਸਕਦੀ, ਮੈਨੂੰ ਕੋਈ ਦੇਣੀ ਨਹੀਂ ਟਿਕਟ। ਇੱਕ ਵਾਰ ਫੀਲਿੰਗ ਜੀ ਆਉਂਦੀ ਸੀ? ਨਹੀਂ ਮੇਰੀ ਗੱਲ, ਮੈਂ ਤੈਨੂੰ ਜਿਹੜੀ ਗੱਲ ਕਹੀ ਜਿਹੜੀ ਉੱਥੇ ਅੰਦੋਲਨ ਦੇ ਵਿੱਚ, ਜਿਹੜੀ ਮੈਂ ਤੈਨੂੰ ਗੱਲ ਕਹਿਣਾ ਚਾਹੁੰਦਾ ਨਾ, ਵੀ ਮੈਂ ਤਾਂ ਇਲੈਕਸ਼ਨ ਲੜੀ ਨਹੀਂ, ਪਰ ਜਦ ਲੜ ਲਈ, ਚਲੋ ਕੁਛ ਵੀ ਹੋਗਾ ਉਹ ਨਿਬੜ ਗਿਆ ਕੰਮ ਦੇ ਲਿਆ। ਹੁਣ ਤਾਂ ਤੁਸੀਂ ਸਾਨੂੰ ਵੀ ਵਧੀਆ ਗੱਲ ਹੈ, ਤੂੰ ਜਿਹੜਾ ਮੈਨੂੰ ਕਹਿੰਦਾ ਵੀ ਏਕਤਾ ਕਰੋ, ਇਹ ਮਾੜੀ ਗੱਲ ਨਹੀਂ। ਇਹ ਇੱਕ ਅੰਦੋਲਨ ਦੇ ਚ ਯੋਗਦਾਨ ਹੈ, ਇਹੀ ਗੱਲ ਡੱਲਿਆ ਨੂੰ ਵੀ ਏਕਤਾ ਕਰੋ। ਤੁਸੀਂ ਕਹਿੰਦੇ ਰਹਿੰਦੇ ਪੱਤਰਕਾਰ ਲੜਾਉਂਦੇ ਆ, ਅਸੀਂ ਤਾਂ ਤੁਹਾਡੀ ਏਕਤਾ ਕਰ ਰਹੇ ਹਾਂ। ਜੋ ਲੜਾਉਣੇ ਵੀ ਹੋ, ਏਕਤਾ ਵੀ ਕਰਾਉਂਦੇ ਹੋ, ਸਾਰਾ ਕੁਝ ਚੱਲਦਾ ਹੈਗਾ। ਹਾਂ, ਇਹ ਕਿ ਤੂੰ ਮਾੜਾ ਜਿਹਾ ਜ਼ੋਰ ਲਾ ਇਸ ਗੱਲ ਤੇ। ਨਹੀਂ ਅਸੀਂ ਕਿਉਂ ਲਾਈਏ, ਤੁਸੀਂ ਲਾਓ ਨਾ ਜੋ। ਅਸੀਂ ਕਿਉਂ ਲਾਈਏ? ਅਸੀਂ ਸਵਾਲ ਕਰ ਸਕਦੇ ਹਾਂ, ਤੁਹਾਨੂੰ ਕਰ ਸਕਦੇ ਹਾਂ ਜਾਂ ਡੱਲੇਵਾਲ ਸਾਹਿਬ ਨੂੰ ਕਰ ਸਕਦੇ ਹਾਂ। ਅਸੀਂ ਕਮੇਟੀਆਂ ਬਣਾਤੀਆਂ, ਉਹ ਡੱਲਿਆਂ ਨਹੀਂ ਬਣਾਤੀ, ਅਸੀਂ ਬਣਾਤੀ। ਮੈਂ ਅੱਜ ਕਰ ਲਾਂ ਫੋਨ, ਕੱਲ ਨੂੰ ਗੱਲ, ਅਸੀਂ ਨੇ ਡੇਟਾ ਕਰੂੰ ਵੀ ਛੇਤੀ ਤੋਂ ਮੀਟਿੰਗ ਕਰੋ, ਕਰਨ ਜਾ ਫੋਨ ਮੈਂ ਕਰਨਾ ਹੈ ਛੇਤੀ ਤੋਂ ਛੇਤੀ। ਇਹ ਗੱਲ ਹਾਂ, ਜੇ ਏਕਤਾ ਹੋ ਜਾਂਦੀ ਹੈ ਢਿੱਲੋਂ, ਸੁੱਕ ਸਕਦਾ ਹੈ, ਦੁਬਾਰੇ ਨੱਕ 'ਚ ਦਮ ਕਰ ਦਾਂਗੇ ਸਰਕਾਰ ਦੀ, ਚਿੰਤਾ ਨਾ ਕਰੀ। ਐਂਡ ਅੰਦੋਲਨ ਨੂੰ ਚਲਾਵਾਂਗੇ ਤਰੀਕੇ ਨਾਲ, ਵਧੀਆ ਮਤਭੇਦ ਸਾਰੇ ਛੱਡ ਦਾਂਗੇ। ਮਤਲਬ ਕੁਛ ਕਿਸੇ ਨੇ ਗਾਲ ਕੱਢੀ, ਕਿਸੇ ਨੂੰ ਕੁਛ ਕਿਹਾ, ਸਾਨੂੰ ਕਿਹਾ, ਅਸੀਂ ਕਿਹਾ। ਜਿਵੇਂ ਉਹ 2 ਦਿਨ ਦਿੱਲੀ ਲੜ ਕੇ ਹਟ ਗਏ ਨਾ ਬੋਲਣਾ, ਮੁੜ ਕੇ 2 ਦਿਨ ਹੀ ਬੋਲੇ ਸੀ, ਉਧਰੋਂ ਅਸੀਂ ਮੁੜ ਕੇ ਬੰਦ ਕਰਤਾ। ਇਹੀ ਹੁਣ ਕਰਾਂਗੇ ਵੀ ਮਗਰਲੀ ਗੱਲ ਹੀ ਨਹੀਂ ਛੇੜਨੀ ਮਿੱਤਰੋ, ਠੀਕ ਹੈ ਨਾ ਗੱਲ। ਗੈਰ ਰਾਜਨੀਤਿਕ ਤੇ ਸਿਆਸੀ ਅਸੀਂ ਇਕੱਠੇ ਹੋ ਜਾਈਏ। ਅਫਸੋਸ ਹੁੰਦਾ ਕਿਵੇਂ ਕਿ ਅਸੀਂ ਘਰਾਂ 'ਚ ਬੈਠੇ ਆ, ਸਾਡੇ ਨਾਲ ਦੇ ਨਾ ਘਰੇ ਬੈਠੇ ਨਹੀਂ। 3 ਦਿਨਾਂ ਵਾਲੀ ਰੂਪ ਖੋਲੀ ਕਰੇ ਨੇਗੇ, ਤੇ 3 ਦਿਨਾਂ ਲਈ ਇਹਨੇ ਘਰ ਘੇਰ ਕੇ ਰੱਖੇ ਨੇਗੇ, ਘੇਰ ਕੇ ਕਦੀ ਧਰਨਾ ਦੇ ਕੇ ਰੱਖੇ ਨੇਗੇ। ਕੱਲ ਨੂੰ ਫਿਰ ਸੜਕਾਂ 'ਤੇ ਉਤਰਿਆ, ਫਿਰ ਜਲਦੀ ਮੀਟਿੰਗ ਫੇਰ ਸਕਦਾ। ਘਰੇ ਬੈਠੇ ਕਦੋਂ ਨਾ ਬੈਠੀਏ ਨਾ ਬੈਠਣ ਦੇਣਾ, ਬਿਲਕੁਲ ਵੀ ਨਹੀਂ। ਕਹਿੰਦੇ ਵੀ ਜਿਹੜੇ ਬੰਦੇ ਅੰਦੋਲਨ ਲੜ ਕੇ ਆਉਂਦੇ ਨੇ ਉਹਨਾਂ ਦਾ ਜੀ ਨਹੀਂ ਲੱਗਦਾ ਹੁੰਦਾ ਘਰੇ। ਨਹੀਂ ਉਹ ਤਾਂ ਜਦੋਂ ਜਿਹੜੇ ਲੜਨ ਵਾਲੇ ਲੋਕ ਹੈ, ਹੁਣ ਤੁਹਾਡੀ ਪ੍ਰੈਸ ਹੈ, ਤੁਹਾਨੂੰ ਕਿਹੜਾ ਖੜਨਾ ਮਿਲਦਾ ਵੀ ਜਾਓ ਜੇ ਫਲਾਣੇ ਕੋਲ ਗੱਲ ਕਰਕੇ ਆਓ। ਸਾਡਾ ਵੀ ਇਹੀ ਰਹਿੰਦਾ ਵੀ ਸੰਘਰਸ਼ ਦੇ ਰਾਹ 'ਚ ਰਹੀਏ, ਲੱਗੇ ਹੋਇਆ, ਕੋਈ ਇਹੋ ਜਿਹੀ ਗੱਲ ਨਹੀਂ।
ਸੰਘਰਸ਼ਾਂ ਦੇ ਰਾਹ ਬੜੇ ਔਖੇ ਨੇ। ਇਹ ਮੈਂ ਕਦੋਂ ਕਹਿੰਦਾ ਸੌਖੇ ਨੇ, ਉਹ ਤਾਂ ਪ੍ਰੈਸ ਕਿਹੜਾ ਸੌਖੀ ਹੈ, ਬੰਬਾਂ ਦੇ ਵਿੱਚ ਤੁਸੀਂ ਵੀ ਰਹੇ ਹੋ ਉੱਥੇ, ਉਹਨਾਂ ਤੂੰ ਤਾਂ ਸੋਨੂੰ ਵੀ ਚੜਿਆ ਸਾਡਾ ਤਾਂ ਕੰਮ ਨਹੀਂ ਖਾਣੇ ਖਾੜ ਜੱਕਾ, ਫਿਰ ਸਾਡਾ ਕੰਮ ਹੈ ਲੜਨਾ, ਤੂੰ ਤਾਂ ਸੋਨੂੰ ਵੀ ਉਹਨਾਂ ਚੜਿਆ। ਮੈਂ 2 ਦਿਨ ਪੱਤਰਕਾਰ ਨਾਲ ਮੇਰੀ ਗੱਲ ਹੋਈ ਆ, ਕਹਿੰਦੇ ਮਰਨ ਵਾਲੇ ਹੋ ਗਏ ਸੀਗੇ, ਤੇ ਵਿੱਚ ਹੀ ਹੋਏਗਾ ਤੈਨੂੰ ਉੱਤੇ ਪਤਾ ਲੱਗ ਹੀ ਜਾਊਗਾ, ਸਾਹ ਨਹੀਂ ਆਉਂਦਾ ਉੱਥੇ। ਪਰ ਗਾਹਾਂ ਨੂੰ ਕਿ ਤਜਰਬਾ ਦੱਸਦਾ ਮੈਂ ਤੈਨੂੰ, ਇੱਕ ਪਾਣੀ ਦੀ ਬੋਤਲ, ਇੱਕ ਗਿੱਲਾ ਕੱਪੜਾ, ਇੱਕ ਜੇਬ 'ਚ ਨੂਣ, 3 ਚੀਜ਼ਾਂ ਜ਼ਰੂਰ ਰੱਖੇ। ਨਹੀਂ ਉਹਦਾ ਚਲੋ ਅਕਾਲ ਪੁਰਖ ਨੇ ਅਗਵਾਈ ਕਰਨੀ ਹੈ ਨਹੀਂ ਦੇਖੋ ਅਕਾਲ ਪੁਰਖ ਸਮਾਨ ਤਾਂ ਨਹੀਂ ਦਿੰਦਾ, ਅਕਾਲ ਪੁਰਖ ਤਾਂ ਜਦ ਆਪਾਂ ਨੂੰ ਜਾਣਾ ਪਊ। ਮੇਰਾ ਕਹਿਣ ਦਾ ਗਾਹਾਂ ਨੂੰ ਤਜਰਬੇ ਆ ਮਤਲਬ ਕਰਨਾ ਚਾਹੀਦਾ। ਉਹ ਮੁੰਡਿਆਂ ਨੇ ਬਹੁਤ ਹਿੰਮਤ ਕਰੀ ਹੈ, ਉਹਨਾਂ ਨੂੰ ਉਹਨਾਂ ਭਾਖਣ ਨਹੀਂ ਤਾਂ ਜਿਹੜੀ ਉਹ ਗਿੱਲੀਆਂ ਬੋਰੀਆਂ ਸੜਦੇ ਸੀ, ਜਿਹੜਾ ਤਜਰਬਾ ਤਾਂ ਉਹਨਾਂ ਨੂੰ ਵੀ ਕਰਿਆ। ਜਿਹੜਾ ਥੋੜਾ ਜਿਹਾ ਇੱਕ ਪਹਿਲਾਂ ਜ਼ਿਆਦਾ ਲਲਕਰਾ ਮਾਰਤਾ ਵੀ ਅਸੀਂ ਵੱਡੀਆਂ ਮਸ਼ੀਨਾਂ ਲੈ, ਉਹ ਤੇ ਸਰਕਾਰ ਤਿੱਖੀ ਕਹਿੰਦੀ ਹੈ ਜਾਂ ਮਜ਼ਬੂਤ ਕਹਿੰਦੀ ਹੈ, ਮਜ਼ਬੂਤੀ ਕਰ ਲਈ। ਜੰਗ ਹਮੇਸ਼ਾ ਵਾਸਤੇ ਗੁੱਤ ਲੜੀ ਨਹੀਂ ਹੁੰਦੀ ਹੈ, ਜੇ ਕੋਈ ਜੰਗ ਲੜਨੀ ਹੁੰਦੀ ਹੈ ਦੱਸਣਾ। ਤੁਹਾਡੀ ਇੱਕ ਚੀਜ਼ ਹੋਰ ਵੀ ਵਾਇਰਲ ਹੋ ਰਹੀ ਹੈ, ਕਹਿੰਦੇ ਕਿ ਸਾਨੂੰ ਤਾਂ ਮਾਰਕਸ ਨੇ ਦੱਸਿਆ ਕਿ ਜੇ ਦੁਸ਼ਮਣ 4 ਕਦਮ ਅੱਗੇ ਵੱਧਦਾ ਤਾਂ 2 ਕਦਮ ਪਿੱਛੇ ਹੋ। ਬਿਲਕੁਲ 100% ਗੱਲ ਹੈ, ਬਿਲਕੁਲ ਦੁਸ਼ਮਣ ਦੀ ਅੱਖ ਦੇਖਣੀ ਪਊ ਤੁਹਾਨੂੰ। ਪਰ ਸਿੱਖ ਸਪਿਰਿਟ ਤਾਂ ਨਹੀਂ ਕਹਿੰਦੀ ਹੈ, ਸਿੱਖ ਸਪਿਰਿਟ ਤਾਂ ਨਹੀਂ ਕਹਿੰਦੀ, ਉਹ ਤਾਂ ਕਹਿੰਦੀ ਕਿ ਵੀ ਬਾਬਾ ਬੋਤਾ ਸਿੰਘ ਗਰਜਾ ਸਿੰਘ ਵਰਗੇ ਵੀ ਪੈਦਾ ਕਰੇ ਨੇ। ਨਾ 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 ਮੇਰੀ ਗੱਲ ਸੁਣ ਲੈ, ਮੇਰਾ ਕਹਾ ਜਿੰਨੀਆਂ ਜੰਗਾਂ ਲੜੀਆਂ ਗਈਆਂ ਸਿੱਖਾਂ ਵੱਲੋਂ ਇੱਕ ਤਰ੍ਹਾਂ ਦੀਆਂ ਗੁਪਤ ਤੌਰ 'ਤੇ ਲੜੀਆਂ ਗਈਆਂ ਨੇ, ਮਤਲਬ ਦੁਸ਼ਮਣ ਨੂੰ ਪਤਾ ਨਹੀਂ ਲੱਗਣ ਦਿੱਤਾ, ਉਹਦੀ ਪਤਾ ਲੱਗਦਾ ਜੀ ਝਟਕ ਕੇ ਰਾਤ ਨੂੰ ਵਾਪਸ ਆ ਗਈ ਗੁਪਤ ਤੌਰ 'ਤੇ। ਚਮਕੌਰ ਦੀ ਗੜੀ ਦੀ ਜੰਗ ਲੜੀ ਗਈ ਆ, ਉਹ ਤਾਂ ਫਿਰ 1.25 ਲੱਖ ਨਾਲ ਇੱਕ ਲੜਾਤਾ ਸੀ। ਉਹ ਸਿੱਧੀ ਲੜੀ ਗਈ ਹੈ, ਮੇਰੀ ਗੱਲ ਸੁਣ, ਜੇ ਆਪਾਂ ਗੱਲ ਕਰੀਏ ਉਹ ਸਿੱਧੀ ਲੜੀ, ਉਹ ਠੀਕ ਆ, ਉਹ ਸਿੱਧੀ ਵੀ ਲੜੀ ਗਈ, ਉੱਥੇ ਫਿਰ ਨੁਕਸਾਨ ਵੀ ਵੱਡਾ ਹੋਇਆ। ਜੇ ਆਪਾਂ ਗੱਲ ਕਰ ਲਈਏ ਘੇਰੇ ਜਾ ਕੇ ਰਾਸ਼ਨ ਨਹੀਂ ਮਿਲਿਆ, ਰੋਟੀ ਨਹੀਂ ਮਿਲੀ, ਨੁਕਸਾਨ ਤਾਂ ਹੋਈ ਹੈ ਨਾ। ਮਤਲਬ ਜੇ ਥੋੜ੍ਹਾ ਜਿਹਾ ਚੁੱਪ ਚਪੀਤੇ ਜਾਂਦੇ ਇਹ ਇੰਨਾ ਸ਼ਾਇਦ ਉਹ ਨਾ ਉਹ ਕਰਦੇ। ਉਹਨਾਂ ਦਾ ਸਾਡਾ ਯਾਰ 2 ਗੱਲਾਂ ਕਰੀਆਂ ਵੀ ਪਹਿਲੀ ਵਾਰ ਤੁਸੀਂ ਦਿੱਲੀ ਆ ਗਏ ਹੈ, ਤੁਹਾਨੂੰ ਅਸੀਂ ਦਿੱਲੀ ਨਹੀਂ ਆਉਣ ਦਿੱਤਾ। ਇੱਕ ਤਾਂ ਸਾਡੀ ਉਹਨਾਂ ਨੇ ਇਹ ਗੱਲ ਤੋੜੀ ਪੁੱਜਾ ਨੂੰ ਕੀ ਕਹਾ, ਇਹੀ ਗੱਲ ਹੈਗੀ। ਆਊਗਾ ਸਮਾਂ ਜਾਵਾਂਗੇ ਦਿੱਲੀ ਵੀ ਕਿਤੇ ਨਾ। ਵੜਨ ਦੇਣਗੇ ਤੁਹਾਨੂੰ ਦਿੱਲੀ? ਇਹੀ ਸਵਾਲ। ਹਜੇ ਨਹੀਂ ਢਿੱਲੋਂ, ਮੈਂ ਨਾ ਮੈਨੂੰ ਛੋਟੇ ਭਾਈ ਨੇ ਪੁੱਛਿਆ ਸੀ, ਕਹਿੰਦਾ ਇਹ ਲੜਾਈ ਦਾ ਕੀ ਹਿਸਾਬ ਹੁੰਦਾ। ਮੈਂ ਕਿਹਾ ਲੜਾਈ 10 ਸਾਲ ਤੋਂ ਲੈ ਕੇ 15 ਸਾਲ ਤੱਕ ਸਰਗਰਮ ਹੁੰਦੀ ਹੈ, ਤੁਰਤ ਨਹੀਂ ਹੁੰਦੀ। ਮੈਂ ਕਿਹਾ ਕੇਰਾਂ ਲੋਕ ਲੜਦੇ ਨੇ ਚੜ੍ਹ ਕੇ, ਫਿਰ 10-15 ਸਾਲ ਤੋਂ ਪਿੱਛੇ ਲੱਗਦੇ। ਮੈਂ ਇਤਿਹਾਸ ਦੀਆਂ ਗੱਲਾਂ ਦੱਸ ਸਕਦਾ ਗਾ। ਹੁਣ ਅਸੀਂ ਲੜ ਕੇ 2-2.5 ਸਾਲ ਹੀ ਹੋਣਗੇ ਆਪਾਂ ਨੂੰ ਲੜ ਕੇ ਆਇਆ ਨੂੰ, ਤੇ ਨਾਲ ਦੀ ਨਾਲ ਸ਼ੁਰੂ ਖੱਟਿਆ ਕੀ ਆ 2.5 ਸਾਲਾਂ 'ਚ? ਖੱਟਿਆ 3 ਕਾਲੇ ਕਾਨੂੰਨ ਵਾਪਸ, ਜਿਹੜੇ ਵੱਡੇ ਜਿਹੜੇ ਉਹਦਾ ਤੁਹਾਡੇ ਤੋਂ ਤਾਂ ਪੁੱਛੇ ਨਹੀਂ ਗਿਆ। ਉਹ ਤਾਂ ਪ੍ਰਧਾਨ ਮੰਤਰੀ ਸਾਹਿਬ ਨੇ ਖੁਦ ਹੀ ਕਹਿਤਾ ਸੀ ਕਿ ਕਈਆਂ ਨੂੰ ਮੈਂ ਸਮਝਾ ਨਹੀਂ ਸਕਿਆ ਵੀ ਇਸੇ ਕਰਕੇ ਵਾਪਸ ਲੈ ਰਹੇ ਆ ਇਹ ਚੀਜ਼। 2 ਮੱਲ ਘੋੜਦੇ ਹੁੰਦੇ ਨੇ, ਇੱਕ ਮੱਲ ਥੋੜਾ ਜਿਹਾ ਕਮਜ਼ੋਰ ਹੁੰਦਾ, ਜਿਹੜਾ ਤਾਕੜਾ ਹੁੰਦਾ ਉਹਨੂੰ ਢਾਉਂਦਾ ਨਹੀਂ। ਤੁਸੀਂ ਤਾਂ ਉਸ ਦਿਨ ਮੇਰੀ ਗੱਲ ਤਾਂ ਸੁਣ ਲੈ, ਉਹਦਾ ਇੱਥੋਂ ਹੱਥ ਦੱਬ ਕੇ ਖੜੇ ਨੂੰ ਮਨਾ ਆਉਂਦਾ, ਉਹਨੂੰ ਕਹਿੰਦੇ ਖੜਾ ਮਨਾ ਲਿਆ। ਮੋਦੀ ਅਸੀਂ ਖੜਾ ਮੰਨ ਲਿਆ, ਜੇ ਮੋਦੀ ਨੇ ਪਹਿਲਾਂ ਕਰਨ ਤਾਂ ਪਹਿਲਾਂ ਹੀ ਕਰ ਦਿੰਦਾ। ਤੁਸੀਂ ਤਾਂ ਉਸ ਦਿਨ ਚੰਡੀਗੜ੍ਹ ਸੀ ਜਿੱਦਾਂ ਮੀਟਿੰਗ ਚੱਲ ਰਹੀ ਸੀ ਤੁਹਾਡੀ, ਜਿੱਦਣ ਐਲਾਨ ਹੋਇਆ? ਨਹੀਂ, ਮੈਂ ਮਾਨਸਾ ਸੀ, ਮੈਂ ਪੰਜਾਬ 'ਚ ਹੀ ਸੀ। ਮਾਨਸਾ ਮੈਂ 9 ਵਜੇ ਗੱਡੀ ਚੜ੍ਹਨਾ ਸੀ। ਇੱਕ ਮੈਨੂੰ ਪੱਤਰਕਾਰ ਦੇ ਕਿਸੇ ਦਾ ਫੋਨ ਆਇਆ ਵੱਡੇ ਦਾ, ਮਤਲਬ ਮੇਰੇ ਹੁਣ ਯਾਦ ਨਹੀਂ ਕਿਹੜੇ ਦਾ ਆਇਆ, ਤੇ ਉਹ ਕਹਿੰਦਾ ਵੀ ਐਲਾਨ ਹੋਣ ਵਾਲਾ। ਮੈਂ ਸੁਣ ਲੱਗਾ, ਮੈਂ ਨਾ ਵੀ ਮੈਨੂੰ ਨਹੀਂ ਲੱਗਦਾ ਹਜੇ ਕੋਈ ਗੱਲ ਹੋਊਗੀ। ਚੱਲ ਇਹਨੇ ਗੱਡੀ ਆ ਗਈ, ਮੈਂ ਚੜ੍ਹ ਗਿਆ, ਗੱਡੀ ਬੈਠਾ, ਉਹਦੀ ਐਲਾਨ ਹੋ ਗਿਆ। ਮਤਲਬ ਬਸ ਫਿਰ ਮੇਰਾ ਫੋਨ ਤਾਂ ਬੰਦ ਹੀ ਨਹੀਂ ਹੋਇਆ ਉੱਥੇ ਦਿੱਲੀ ਤੇ। ਇਹ ਐਡਾ ਵੱਡਾ ਚਿਹਰਾ ਬਣ ਜਾਣਾ ਰੁਲਦੂ ਸਿੰਘ ਮਾਨਸਾ ਦਾ, ਫਿਰ ਇੱਕਦਮ ਥੱਲੇ ਨੂੰ ਡਾਊਨਫਾਲ ਤੇ ਆ ਜਾਣਾ, ਇਹ ਕੀ ਕਾਰਨ ਬਣਿਆ? ਮੇਰੀ ਕਿਹੜਾ ਤਨਖਾਹ ਘਟ ਗਈ, ਮਤਲਬ ਵੀ ਮੈਂ ਥੱਲੇ ਆ ਗਿਆ। ਮੈਨੂੰ ਪਹਿਲਾਂ ਮੈਂ ਵੱਡਾ ਅਫਸਰ ਲੱਗਿਆ ਸੀ, ਹੁਣ ਮੈਨੂੰ ਛੋਟਾ ਲਾਤਾ। ਰੁਲਦੂ ਸਿੰਘ ਤਾਂ ਉਹੀ ਹੈ, ਉਹੀ ਮੇਰੇ ਕੋਲ ਪੱਤਰਕਾਰ ਇੱਕ ਰੋਜ਼ ਆਉਂਦੇ ਨੇ। ਮਤਲਬ ਜੇ ਮੈਂ ਛੋਟਾ ਚਿਹਰਾ ਹੁੰਦਾ ਪੱਤਰਕਾਰ ਕਿਉਂ ਮੇਰੇ ਕੋਲ ਆਉਂਦੇ? ਤੇ ਤੋਂ ਪਹਿਲਾਂ 2 ਪਹਿਲਾਂ ਆ ਕੇ ਗਏ ਨੇ, 5 ਪਰਸੋਂ ਆ ਕੇ ਗਏ ਸੀ। ਉਹਨਾਂ ਨੇ ਵੀ ਪੁੱਛਿਆ ਕੋਈ ਸਵਾਲ? ਸਾਰੇ ਪੁੱਛੇ ਨੇ, ਮਤਲਬ ਹਾਂ ਪੂਰੇ ਜੱਜ ਕੇ। ਜੇ ਮੇਰਾ ਚਿਹਰਾ ਛੋਟਾ ਹੋਇਆ ਹੁੰਦਾ ਜਾਂ ਰੁਲਦੂ ਸਿੰਘ ਦਾ, ਫੇਰ ਤਾਂ ਮੈਨੂੰ ਛੱਡਦੇ ਪੱਤਰਕਾਰ ਹੀ ਛੱਡਦਾ ਸੀ ਵੀ ਕੌਣ ਨੂੰ ਜਾਣਾ ਚਾਹੀਦਾ ਕੋਲੇ ਬੁੜੇ ਕੋਲੇ, ਛੱਡੋ ਪਰੇ। ਨਾ ਤਾਂ ਬੁੜੇ ਨੇ ਲੜਨਾ ਛੱਡਿਆ, ਤੇ ਨਾ ਮੇਰੇ ਕੋਲ ਸਤਿਕਾਰਯੋਗ ਪੱਤਰ ਆਉਣ ਹਟੇ ਨੇ। ਨਹੀਂ, ਅਸੀਂ ਤਾਂ 2 ਗੱਲਾਂ ਨੂੰ ਲੈ ਕੇ ਆਏ ਆ। ਇੱਕ ਤਾਂ ਵੀ ਤੁਸੀਂ ਦਿੱਲੀ ਕਦੋਂ ਜਾ ਰਹੇ ਹੋ, ਤੇ ਇੱਕ ਰਾਸ਼ਨ ਵਾਲੀ ਗੱਲ ਨੂੰ ਲੈ ਕੇ ਆਏ ਸੀ। ਦਿੱਲੀ 14 ਤਰੀਕ ਅਗਲੀ ਮਹੀਨੇ। ਹਾਂ, ਪੰਚਾਇਤ ਇੱਕ ਦਿਨ ਲਈ, ਨਾਲੇ ਇੱਕ ਦਿਨ ਲਈ ਇੱਕ ਦਿਨ ਲਈ। ਉੱਥੇ ਕਿੰਨੇ ਕੁ ਬੰਦੇ ਜਾਂਦੇ ਨੇ ਉਹ ਦੇਖੋ। ਕਹਿੰਦੇ ਧਾਰਾ 144 ਲਾਈ ਹੋਈ ਆ। ਉਹ ਤਾਂ ਆਹੀ ਜਿਹਦੇ ਲੱਡੂ ਚੀਜ਼ਾਂ ਲਾਉਂਦੇ ਹੀ ਰਹਿੰਦੇ ਹੁੰਦੇ ਸਾਰਾ ਕੁਛ। ਤੂੰ ਦੇਖਿਆ ਉੱਥੇ ਸੁਪਰੀਮ ਕੋਰਟ ਨੇ ਕਮੇਟੀ ਨਹੀਂ ਬਣਾਤੀ ਸੀ ਵੀ ਆਹ ਸਮਝੌਤਾ ਕਰੂਗੀ, ਇਹ ਕਾਨੂੰਨਾਂ ਬਾਰੇ ਉਹ ਕਰੂਗੀ। ਕੀ ਕਿਹਾ ਸੀ ਫਿਰ ਵੀ ਅਸੀਂ ਕਿਸੇ ਦੀ ਨਹੀਂ ਮੰਨਦੇ, ਸਰਕਾਰ ਉਦੋਂ ਤਕੜੀ ਤਾਂ ਹੈ ਨਹੀਂ। ਦਿੱਤਾ ਤੀ ਜਵਾਬ, ਮੇਰੀ ਗੱਲ ਸਮਝੀ ਨਾ।
ਇਹ ਲੜਨ ਵਾਲੇ ਲੋਕ, ਮੈਂ ਐ ਨਹੀਂ ਕਹਿੰਦਾ ਮੈਂ ਡੱਲੇ ਨੂੰ ਨਾ ਸਾਡੇ ਕਿਸੇ ਲੀਡਰ ਨੂੰ ਮੈਂ ਕਹਾਂ ਕੋਈ ਪੈਸਿਆਂ 'ਚ ਬੇਈਮਾਨ ਹੈ, ਨਾ ਡੱਲੇ ਵਾਲਾ ਬੇਈਮਾਨ ਹੈ, ਨਾ ਰਾਜੇ ਵਾਲਾ ਬੇਈਮਾਨ ਹੈ, ਕੋਈ ਵੀ ਬੇਈਮਾਨ ਨਹੀਂ। ਇਮਾਨਦਾਰੀ ਨਾਲ 40 ਸਾਲ ਦੇ ਉਹਦੇ ਘਰੋਂ ਕੰਮ ਛੱਡ ਕੇ ਲੱਗੇ ਹੋਏ ਹਾਂ ਤੇ ਲੱਗੇ ਰਹਾਂਗੇ, ਆਖਰੀ ਦਮ ਤੱਕ ਲੜਾਂਗੇ। ਮੇਰਾ ਕਹਿ 73 ਸਾਲ ਦੀ ਉਮਰ ਹੋ ਗਈ, 7 ਸਾਲ ਰੱਬ ਹੋਰ ਦਿਓ। ਕਿਤੇ ਇਹ ਤਾਂ ਨਹੀਂ ਹੈਗਾ ਵੀ ਨੌਜਵਾਨਾਂ ਦੀਆਂ ਲਾਸ਼ਾਂ ਤੇ ਰਾਜਨੀਤੀ ਖੇਡੀ ਜਾਂਦੀ ਹੈ। ਗਲਤ ਹੈ ਗੱਲ, ਗਲਤ ਹੈ। ਜਿਹੜਾ ਚੱਲ ਕਰ ਓਸ਼ੋ ਨੇ ਜੋ ਲਿਖਿਆ ਉਹ ਗਲਤ ਲਿਖਿਆ। ਢਿੱਲੋਂ ਮੇਰੀ ਗੱਲ ਤਾਂ ਸੁਣ ਲੈ। ਚੱਲ ਸਾਡਾ ਡੱਲਿਆ ਸਾਹਿਬ ਨੇ ਇੱਕ ਅੰਦੋਲਨ ਸ਼ੁਰੂ ਕਰ ਲਿਆ, ਇੱਕ ਸਾਡਾ ਨੌਜਵਾਨ ਸ਼ਹੀਦ ਹੋ, ਇੱਕ ਹੋ ਗਿਆ ਨਾ। ਡੱਲਿਆਂ ਨੂੰ ਗਾਲਾਂ ਕੱਢੀ ਜਾਂਦੇ ਨੇ, ਮੈਂ ਦੇਖੀ ਜਾਂਦਾ ਵੀਡੀਓ, ਉਹਨੇ ਮਰਵਾ ਤੇ ਪੁੱਤ, ਇਹਨੇ ਆ ਕਰਤਾ। ਅੱਜ ਹੀ ਅਖਬਾਰ 'ਚ ਖਬਰ ਹੋਈ ਹੈ, ਪਤਾ ਨਹੀਂ ਗੰਗਾ ਤੇ ਨਹਾਉਣ ਜਾਂਦੇ, ਕਿੱਥੇ ਨਹਾਉਣ ਜਾਂਦੇ ਸੀ, ਟਰਾਲੀ ਉਲਟ ਗਈ, 24 ਮਰ ਗਏ। ਫਿਰ ਉਹ ਧਾਰਮਿਕ ਲੋਕਾਂ ਨੂੰ ਕਿਉਂ ਨਹੀਂ ਪੁੱਛਦੇ ਤੁਸੀਂ ਜਾ ਕੇ ਵੀ ਆਹ ਕੀ ਕਰੀ ਜਾਂਦੇ ਹੋ, ਕਿਉਂ ਲੋਕਾਂ ਨੂੰ ਪੁੱਠੇ ਰਸਤੇ ਪਾਉਂਦੇ ਹੋ? ਉਹ 24 ਮਰ ਗਏ, ਕੋਈ ਨਹੀਂ ਉਹਨੂੰ ਪੁੱਛਦਾ ਵੀ ਇਹਨਾਂ ਨੇ ਸੱਦ ਕੇ ਜਾਂ ਕੋਈ ਆਹ ਕਰਕੇ ਮਤਲਬ ਪਖੰਡਬਾਜ਼ੀ ਕਰਕੇ ਮਾਰਤੇ, ਮਤਲਬ ਉਹਦਾ ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਪਿਛਲੇ ਅੰਦੋਲਨ ਦੇ ਵਿੱਚੋਂ ਕੀ ਸਿੱਖਿਆ? ਤੇ ਯਾਰ ਪਿਛਲੇ ਕੋਈ 40 ਸਾਲ ਦੇ ਲੱਗੇ ਹੋਏ ਸਿੱਖਣ ਨੂੰ ਤਾਂ ਸਾਰਾ ਕੁਝ ਸਿੱਖਦੇ। ਇਹ 'ਚ ਥੋੜਾ ਜਿਹਾ ਜਿਹੜਾ ਵੱਡਾ ਅੰਦੋਲਨ ਸੀ ਉਹ ਪਿਛਲੇ ਹੀ ਹੋਇਆ ਨਾ, ਇਹ 'ਚੋਂ ਏਕਤਾ ਸਿੱਖੀ ਹੈ, ਫਿਰ ਕਰੀ ਤਾਂ ਹੈ ਨਹੀਂ। ਇਹ 'ਚੋਂ ਗੱਲਬਾਤ ਸਿੱਖੀ ਹੈ। ਡੱਲਿਆ ਨਹੀਂ ਕਰਦਾ, ਅੱਜ ਤੱਕ ਕਰਨ ਨੂੰ ਤਿਆਰ ਹਾਂ, ਇਹ ਤਾਂ ਤਿਆਰ ਹਾਂ, ਤਿਆਰ ਹੋ ਬਿਲਕੁਲ 100%। ਮੈਂ ਇਕੱਲਾ ਨਹੀਂ, ਮੈਂ ਸਾਰੇ ਸਾਡੇ ਮੋਰਚੇ ਦੀ ਜ਼ਿੰਮੇਵਾਰੀ ਲੈਂਦਾ। ਹਾਂ ਜੀ। ਐਸਐਸਐਮ ਦੀ ਜਾਂ ਐਸਕੇਐਮ ਦੀ? ਪੰਜਾਬ ਦੀਆਂ ਜਥੇਬੰਦੀਆਂ ਦੀ। ਪੰਜਾਬ ਦੇ ਵਿੱਚ ਵੀ ਹੁਣ 2 ਮੋਰਚੇ ਬਣੇ ਨੇ, ਐਸਐਸਐਮ ਆ ਸਾਡਾ ਸਮਾਜ ਮੋਰਚਾ। ਸਾਡੇ ਵਾਲੂ ਸਿਆਸੀ ਕਹਦੇ ਯਾਰ ਤੂੰ ਜਿਵੇਂ ਡੱਲੇ ਵਾਲ ਕਹਿੰਦਾ ਹੁੰਦਾ ਹੈ। ਹਾਂ ਕੀ ਐਸਕੇਐਮ ਕਹਦੇ, ਕੁਝ ਵੀ ਕਹਦੇ, ਮੈਂ ਤਿਆਰ ਹਾਂ, ਕੱਲ ਸਾਰਿਆਂ ਦੀ ਜ਼ਿੰਮੇਵਾਰੀ ਲੈਣਾ। ਤੂੰ ਐਂ ਕਰ ਡੱਲਣਾ, ਮੇਰੀ ਇੰਟਰਵਿਊ ਲੱਗਿਆ ਸਾਡੀ, ਮੈਂ ਸਾਡੀ ਕਮੇਟੀ ਨੂੰ ਕਰਕੇ ਵੀ ਗੱਲ ਕਰਨ ਦੋ। ਤੁਸੀਂ ਫੋਨ ਲਾ ਲਓ ਨਾ, ਫਿਰ ਚੱਲਦੀ ਇੰਟਰਵਿਊ। ਕਿਹਨੂੰ? ਡੱਲੇਵਾਲ ਸਾਹਿਬ। ਨਹੀਂ ਮੈਂ ਪਤਾ ਤਾਂ ਲੱਗੇ ਨਾ ਕੀ ਕਰ ਰਹੇ ਹੋ। ਕੋਈ ਜਰਨਲ ਲੜਾਈ ਲੜਦਾ ਹੋਵੇ ਉਹਨੂੰ ਲੜਦੇ ਨੂੰ ਛੇੜਨਾ ਚਾਹੀਦਾ। ਮਤਲਬ ਫੋਨ ਲਾ ਲਓ ਨਾ, ਅਸੀਂ ਵੀ ਮੰਨ ਜਾਾਂਗੇ ਵੀ ਡੱਲੇਵਾਲ ਸਾਹਿਬ ਨਾਲ ਤੁਸੀਂ ਏਕਤਾ ਕਰ ਲਓ। ਮੇਰੀ ਗੱਲ ਸੁਣੋ, ਜਦੋਂ ਜਰਨਲ ਲੜਾਈ ਲੜਦਾ ਹੁੰਦਾ ਉਹਨੂੰ ਨਹੀਂ ਬੜਾ ਛੇੜਨਾ ਤਾਂ ਬੁਲਾਈਦਾ ਹੁੰਦਾ, ਬਹੁਤ ਉਲਝ ਜਾਂਦਾ। ਉਹਨੂੰ ਪਤਾ ਉਹਦੀ ਜਾਨ ਨੂੰ ਕੀ ਬਣੀ ਹੁੰਦੀ ਹੈ। ਜਿਹੜਾ ਬੰਦਾ ਆਗੂ ਹੁੰਦਾ ਉਹ ਤਾਂ ਲੋਗੋਂ ਆਇਆ ਕਰਤਾ ਬਾਹ ਕਰਤਾ, ਆਗੂ ਦੀ ਪਤਾ ਜਾਨ ਨੂੰ ਬਣੀ ਹੁੰਦੀ ਹੈ ਵੀ ਇੱਥੇ ਕੋਈ ਘਟਨਾ ਵਾਪਰ ਜਾਣ। ਮੈਂ ਨਹੀਂ ਕਹਿੰਦਾ ਵੀ ਡੱਲੇ ਨੂੰ ਨਹੀਂ ਚਿੰਤਾ ਗੱਲ ਹੋਈ ਆ ਉਦੋਂ ਦੀ, ਕਦੇ ਫੋਨ ਤੇ ਗੱਲ ਹੋਈ ਆ ਵੀ ਭਾਈ ਆਹ ਨੁਕਸਾਨ ਹੋ ਰਿਹਾ ਤੁਹਾਡਾ? ਤੁਹਾਡੇ ਰਾਹੀਂ ਹੁੰਦੀ ਇੱਕ ਦੋ, ਉਹਨੂੰ ਮੈਂ ਕਹਿੰਦਾ ਨਾ ਮੈਨੂੰ ਕਹਿ ਦਿੰਦਾ ਬਸ। ਨਹੀਂ ਉਦਾਂ ਸਿੱਧੀ ਗੱਲ ਨਹੀਂ ਹੋਈ ਫੋਨ ਤੇ? ਸਿੱਧੀ ਨਹੀਂ, ਮੇਰੇ ਨਾਲ ਜਗਿੰਦਰ ਨਾਲ ਤਾਂ ਹੁੰਦੀ ਰਹਿੰਦੀ ਹੈ। ਚਾਹੁੰਦੇ ਹੋ? ਕਿਵੇਂ ਚਾਹੁੰਦੇ ਹੋ ਤੁਸੀਂ ਗੱਲ ਕਰਨੀ? ਨਹੀਂ ਮੈਂ ਹਜੇ ਨਹੀਂ। ਅਸੀਂ ਲਾ ਕੇ ਦਈਏ ਫੋਨ? ਨਹੀਂ ਮੈਂ ਹਜੇ ਮੈਂ ਨਾ, ਫਿਰ ਮੈਂ 6 ਮੈਂਬਰੀ ਕਮੇਟੀ ਤੋਂ ਬਾਗੀ ਨਾ ਹੋ ਸਕਦਾ। 6 ਮੈਂਬਰੀ ਕਮੇਟੀ ਨਾਲੇ ਕਹਿੰਦੇ ਏਕਤਾ ਕਰਨੀ, ਨਹੀਂ ਮੈਂ 6 ਮੈਂਬਰੀ ਕਮੇਟੀ ਕਰੂ। ਕਾਹਦੇ ਵਾਸਤੇ ਚੁਣਦੇ ਨੇ ਆਗੂ ਆਪਾਂ? ਮੇਰੀ ਗੱਲ 6 ਮੈਂਬਰੀ ਕਮੇਟੀ ਕਹਿੰਦੇ ਹਾਂ ਤੈਂ ਕਿਉਂ ਕਰਿਆ? ਤੈਨੂੰ ਤਾਂ ਸਾਡੇ ਮੋਰਚਾ ਪਤਾ ਵੀ ਫਿਰ ਸਜ਼ਾ ਵੀ ਮਿਲਦੀ ਹੈ ਬੰਦੇ ਨੂੰ ਜੇ ਕੋਈ ਗਲਤ ਕੰਮ ਕਰ ਜੇ। ਉਹ ਤੂੰ 6 ਮੈਂਬਰੀ ਕਮੇਟੀ ਕਿਉਂ ਬਣਾਈ? ਤੂੰ ਆਪ ਸਿੱਧੀ ਗੱਲ ਲੱਗਿਆ ਕਰਨ। 6 ਮੈਂਬਰੀ ਫੋਨ ਕਰੇ, 6 ਮੈਂਬਰੀ ਉਹਦੇ ਕੋਲੇ ਜਾਵੇ, ਡੱਲਿਆ ਦੀ ਕਮੇਟੀ ਫੋਨ ਕਰੇ ਉਹਦੇ ਕੋਲੇ ਜਾਵੇ। ਮੈਂ ਸਿੱਧਾ ਨਹੀਂ ਕਰਦਾ। ਲੋਕ ਵੱਡੇ ਜਾਂ ਕਮੇਟੀ? ਲੋਕ ਵੱਡੇ। ਲੋਕ ਤਾਂ ਚਾਹੁੰਦੇ ਨੇ ਵੀ ਰੁਲਦੂ ਸਿੰਘ ਮਾਨਸਾ ਵੀ ਧਰਨੇ ਦੇ ਵਿੱਚ ਆਵੇ। ਆਹੋ ਠੀਕ ਹੈ, ਚੰਗੀ ਗੱਲ ਹੈ। ਜਿਹੜਾ ਦਿਲੋਂ ਬੰਦਾ ਕੋਈ ਗੱਲ ਇਹ ਕਹਿੰਦਾ ਵੀ ਆਉਣਾ ਚਾਹੀਦਾ, ਅੱਛੀ ਬਾਤ ਹੈ। ਪਰ ਇੱਕ ਪਾਸੇ ਤਾਂ ਸਾਨੂੰ ਕਹਿੰਦੇ ਨੇ ਇਹ ਕਮਜ਼ੋਰ ਨੇ, ਇਹ ਲੜ ਨਹੀਂ ਸਕਦੇ, ਉਹੀ ਮਤਲਬ ਆਪਦੀਆਂ ਇੰਟਰਵਿਊਆਂ ਪਾਉਂਦੇ ਨੇ, ਉਹ ਨਕੰਮੇ ਨੇ, ਉਹ ਡਰਦੇ ਨੇ। ਇੱਕ ਪਾਸੇ ਕਹਿੰਦੇ ਤੁਸੀਂ ਜਾਂਦੇ ਕਿਉਂ ਨਹੀਂ? ਹੁਣ ਜਦੋਂ ਅਸੀਂ ਡਰਦੇ ਹਾਂ, ਅਸੀਂ ਨਕੰਮੇ ਹਾਂ, ਫਿਰ ਸਾਨੂੰ ਉੱਥੇ ਜਾਣ ਬਾਰੇ ਕਹਿਣ ਦੀ ਕੀ ਲੋੜ ਹੈ? ਨਾ ਜ਼ਿੰਦਗੀ ਵੀ ਡਰੀ। ਉਹ ਤਾਂ ਲੋਕ ਕਹਿੰਦੇ ਨੇ ਨਾ, ਜਿਹੜੇ ਅੰਦੋਲਨ ਨੂੰ ਖਰਾਬ ਕਰਨਾ ਚਾਹੁੰਦੇ ਨੇ, ਉਹ ਸਾਰੇ ਲੋਕ ਨਹੀਂ, ਜਿਹੜੇ ਸ਼ਰਾਰਤੀ ਖਰਾਬ। ਧੰਨ ਹੈ ਵੀ ਜਿਹੜੀ ਲੀਡਰਸ਼ਿਪ ਉਹ ਉੱਥੋਂ ਕੱਢ ਲਈ। ਕਰੋ ਸਵਾਲ ਕੀ ਹੋ ਜਾਂਦਾ ਫਿਰ? ਹੈ ਕਰੋ ਸਵਾਲ ਕੀ ਹੋ ਜਾਂਦਾ ਫਿਰ? ਕਿਵੇਂ ਤੁਸੀਂ ਕਹਿੰਦੇ ਹੋ ਧੰਨਾ ਲੀਡਰਸ਼ਿਪ ਉੱਥੋਂ ਕੱਢ ਲਈ? ਹਾਂ ਸਭ ਦੇ ਸਿਆਣਪ ਨਾਲ ਨੁਕਸਾਨ ਫਾਇਦਾ ਵੱਧ ਕਰਿਆ, ਨੁਕਸਾਨ ਘੱਟ ਹੋਣ ਦਿੱਤਾ। 700 ਬੰਦਾ ਉੱਥੇ ਅੰਦੋਲਨ ਦੀ ਭੇਟ ਚੜ ਗਿਆ। ਚਲੋ ਉਹ ਮੇਰਾ ਖਿਆਲ ਹੈ ਉਹ 2 3 4 ਪਿੰਡ ਦੀ, 4 ਪਿੰਡ ਦੀ। ਉੱਥੇ 4 ਪਿੰਡਾਂ ਦਾ 12 ਮਹੀਨੇ 13 ਦਿਨਾਂ 'ਚ 750 ਬੁੱਢੇ, ਨੌਜਵਾਨ, ਇਸਤਰੀਆਂ, ਕੋਈ ਛੋਟੀ ਉਮਰ ਦਾ ਸ਼ਹੀਦ ਹੋ ਗਏ। ਮਿਲੇ ਉਹਨਾਂ ਨੂੰ? ਮੇਰੀ ਗੱਲ ਸੁਣ ਲੈ, ਜਿਹੜੀ ਮੈਂ ਤੈਨੂੰ ਸਵਾਲ ਦਾ ਜਵਾਬ ਤੇ ਢਿੱਲੋਂ ਸਾਹਿਬ, 4 ਪਿੰਡਾਂ 'ਚ 12 ਮਹੀਨੇ ਮਿਲ ਕੇ ਮੌਤਾਂ ਗਿਣਨੀ ਕਿੰਨੀਆਂ ਹੋਣਗੀਆਂ ਪਿੰਡ 'ਚ? ਮਿਲੇ ਉਹਨਾਂ? ਜਿਹੜੀ ਗੱਲ ਮੈਂ ਇਹੀ ਪੁੱਛ ਰਿਹਾ ਕਿ ਉਹਨਾਂ ਪਰਿਵਾਰਾਂ ਨੂੰ ਮਿਲੇ ਹੋ ਬਾਅਦ ਚੋਂ? ਅੰਦੋਲਨ ਨੂੰ 2.5 ਸਾਲ ਨਹੀਂ, ਉਹ ਸਾਰਾ ਨਹੀਂ ਮਿਲ ਜਾ। ਜਿਵੇਂ ਕੋਈ ਮੇਰੀ ਜਥੇਬੰਦੀ ਦੇ ਜਿੰਨੇ ਹੈਗੇ ਨੇ ਉਹਨਾਂ ਨੂੰ ਮੈਂ ਮਿਲਦਾ,
ਜਿਹੜੀ ਜਥੇਬੰਦੀ ਜੁੜੇ ਨੇ, ਜਿਹੜੇ ਨਹੀਂ ਨਾਲ ਜੁੜੇ ਤਾਂ ਜਿਹੜੇ ਲਵੇ ਹੁੰਦੇ ਉਹ ਜਾ ਕੇ ਉਹਨਾਂ ਨੂੰ ਮਿਲ ਆਉਂਦੇ। ਮੇਰਾ ਖਿਆਲ ਉਹ ਪਿੰਡਾਂ 'ਚ ਕਿਹੜਾ ਉਦੋਂ ਮੌਤਾਂ ਨਹੀਂ ਹੋਈਆਂ 4 ਪਿੰਡਾਂ 'ਚ, ਮੇਰਾ ਖਿਆਲ ਉਦੋਂ ਉੱਥੇ ਤਾਂ 7 ਪਿੰਡਾਂ 'ਚ ਉਦੋਂ 1400 ਹੋ ਗਈਆਂ। ਇਹ ਮੌਤ ਤਾਂ ਆਉਣੀ ਹੀ ਆਉਣੀ ਹੈ, ਚਾਹੇ ਅਸੀਂ ਲੜਾਈ ਜਾਂ ਚਾਹੇ ਕਾਸੇ ਜਾਂ। ਜ਼ਿਆਦਾ ਨੁਕਸਾਨ ਕਦੋਂ ਹੁੰਦਾ ਹੈਗਾ ਵੀ ਕੋਈ ਅਸੀਂ ਲੜਾਈ ਜ਼ਿਆਦਾ ਤਿੱਖੀ ਕਰ ਬੈਠੇ, ਜਿਵੇਂ ਸਾਡਾ ਹੁਣ ਇੱਕ ਨੌਜਵਾਨ ਸ਼ਹੀਦ ਹੋਇਆ, ਠੀਕ ਹੈ ਨਾ ਗੱਲ, ਵੀ ਉਦੋਂ ਸਾਨੂੰ ਬਚ ਕੇ ਚੱਲਣ ਦੀ ਲੋੜ ਹੈ, ਉਹਨੂੰ ਬਚਾ ਕੇ ਰੱਖਣ ਦੀ 26 ਜਨਵਰੀ ਨੂੰ ਵੀ ਹੋਇਆ ਸੀ ਨਵਰੀਤ ਸ਼ਹੀਦ। ਹਾਂ, ਉਹ ਵੀ ਗੋਲੀ ਲੱਗੀ ਸੀ। ਮਤਲਬ ਜਿਹੜੇ ਨੇ ਉਦੋਂ ਸ਼ਰਾਰਤ ਕੀਤੀ, ਰੌਲਾ ਪਾਇਆ। ਸ਼ਰਾਰਤ ਦਾ ਕਿਸਾਨ ਆਗੂ ਹੀ ਕਰਦੇ ਨਾ ਸਟੇਜਾਂ ਦੇ ਉੱਪਰੋਂ ਭਾਸ਼ਣ ਦਿੰਦੇ ਰਹੇ ਕਿਸਾਨ ਅੱਜ ਵੀ ਉਹ ਭਾਸ਼ਣ ਉਵੇਂ ਜ਼ਿਕਰੀ ਪਏ ਨੇ ਕਿ ਅਸੀਂ ਹਿੱਕ ਤੇ ਨੱਚਣਾ ਚੜ ਕੇ ਅਸੀਂ ਦੱਸਣਾ ਦਿੱਲੀ ਨੂੰ ਵੀ ਅਸੀਂ ਪੰਜਾਬ ਤੋਂ ਆਏ ਆ। ਇੱਕ ਟਰੈਕਟਰ ਦੇ ਮਗਰ 2-2 ਟਰੈਕਟਰ ਪਾ ਕੇ ਲਾਓ, ਕਿਹਾ ਨਹੀਂ ਇਹ? ਬਿਲਕੁਲ ਲਈ ਦੋ ਲੱਗਾਈ ਸੀ, ਇੱਕ ਚ ਲੱਕੜ ਤੰਬੜਤੀ, ਰਾਸਣ ਤੀ 5 ਮਹੀਨੇ। ਨਹੀਂ, ਉਸ ਤੋਂ ਬਾਅਦ ਜੋ ਕਿਹਾ ਵੀ 26 ਵੀ ਜਿਵੇਂ ਤੁਸੀਂ ਪਹਿਲਾਂ ਆਏ ਸੀ ਇੱਕ ਟਰੈਕਟਰ ਮਗਰ 2 ਟਰਾਲੀਆਂ ਪਾ ਕੇ ਉਵੇਂ ਟਰੈਕਟਰ ਲੈ ਕੇ ਆਓ। ਅਸੀਂ ਕੁਛ ਕਹਿਤਾ ਸਟੇਜਾਂ ਤੋਂ, ਜਦੋਂ ਅਸੀਂ ਰੋਕਤਾ ਸੀ ਰੁਕ ਜਾਣਾ ਸੀ ਵੀ ਜਾਣਾ ਨਹੀਂ, ਵੀ ਅਸੀਂ ਤਾਂ ਚਲ ਕੁਛ ਵੀ ਕਹਿਤਾ, ਲੀਡਰ ਐਲਾਨ ਕਰਤਾ ਯਾਰ ਮੁੱਕ ਗਿਆ ਫੈਸਲਾ। ਮੈਂ ਕਹਿੰਦਾ ਡੱਲੇਵਾਲ ਸਾਹਿਬ ਗਏ, ਡੱਲੇਵਾਲ ਸਾਹਿਬ ਸਾਰਾ ਜ਼ੋਰ ਲਾ ਰਹੇ ਵੀ ਮੇਰੀ ਸਹੁੰ ਖਾਓ ਗਾਹ ਨਹੀਂ ਜਾਣਾ। ਸਿਆਣਪ ਹੈ ਲੀਡਰ ਦੀ, ਮੰਨੀ ਉਹ ਕਹਿੰਦਾ ਮੇਰੀ ਸਹੁੰ ਖਾਓ ਗਾਹ ਨਹੀਂ ਜਾਣਾ, ਮੈਂ ਤੁਸੀਂ ਗਾਹ ਨਹੀਂ ਜਾਣਾ। ਫਿਰ ਤਾਂ ਮਗਰਲੇ ਪਾਸੇ ਰਹੋ ਲੀਡਰ ਦੇ। ਜੇ ਮਤਲਬ ਉਹ ਲੀਡਰ ਹਜੇ ਪਿੱਛੇ ਖੜੇ ਨੇ ਤੇ 4 ਘੰਟੇ 8 ਘੰਟੇ ਪਹਿਲਾਂ ਪਹੁੰਚ ਜਾਂਦੇ ਨੇ ਬੰਦੇ, ਮਤਲਬ ਉਹਦਾ ਕਾਰਨ ਕੀ ਹੈ? ਮੈਂ ਕਹਿੰਦਾ ਚਾਹੇ ਜਜ਼ਬਾਤ ਨੇ ਸਾਡੇ ਨੌਜਵਾਨਾਂ ਦੇ, ਪਰ ਲੀਡਰ ਦੀ ਮੰਨ ਕੇ ਤਾਂ ਜਾਣ। ਜਿਹੜੀ ਲੀਡਰ ਕੁਛ ਕਹਿੰਦਾ, ਲੀਡਰ ਕਹਿੰਦਾ ਤੁਸੀਂ ਮੇਰੀ ਸਹੁੰ ਖਾਓ, ਹੋਰ ਲੀਡਰ ਕੀ ਕਹਿ ਸਕਦਾ ਹੈਗਾ? ਪਰ ਫਿਰ ਮੋਰਚਾ ਵੇਚ ਕੇ ਆਏ ਹੋ। ਕਿਉਂ ਵੇਚ ਕੇ ਆਵਾਂ? ਮੈਂ ਤਾਂ ਮੰਗਾ ਜਿੱਤ ਕੇ ਜਿਹੜੀਆਂ ਗੱਲਾਂ ਆਈਆਂ ਸਾਹਮਣੇ ਕਿ ਇੱਕ ਪੈਗ ਵੀ ਖੜਕਦੇ ਰਹੇ ਨੇ ਉੱਥੇ, 3000 ਕਰੋੜ ਚ ਮੋਰਚਾ ਵੀ ਵੇਚਤਾ, ਇਹ ਗੱਲ ਕਿਹਨੇ ਕਹੀ? 3000 ਕਰੋੜ ਸਾਨੂੰ ਤਾਂ ਨਹੀਂ ਪਤਾ, ਅਸੀਂ ਤਾਂ ਗੱਲਾਂ ਸੁਣਦੇ ਸਾਨੂੰ ਤਾਂ ਨਹੀਂ ਪਤਾ ਕੀ ਮੈਂ ਢਿੱਲੋਂ ਮੁਕਰਨਾ ਗੱਲ ਅੰਮ੍ਰਿਤਧਾਰੀ ਬੰਦਿਆਂ ਤੋਂ ਮੇਰਾ ਖਿਆਲ ਹੈ ਕਿਸੇ ਤੂੰ ਨਸ਼ੇ ਦੀ ਨਹੀਂ ਲੋਈ ਲੱਗਦਾ, ਚਾਹ ਤੱਕ ਨਹੀਂ ਪੀਂਦਾ, ਮੈਨੂੰ ਇੰਨਾ ਵੀ ਪਤਾ ਹੈਗਾ, ਠੀਕ ਹੈ। ਪਰ ਕੀ ਨੇ ਕਹੀ ਤੈਨੂੰ ਕਹਿਣੀ ਬੁਆ ਪ੍ਰੈਸ ਤੇ ਮੋਰੇ ਇੱਥੇ ਗੱਲ ਹੋ ਵੀ ਕੀ ਨੇ ਕਹੀ 3000 ਕਰੋੜ? ਨਹੀਂ ਮੈਂ ਖੜ ਰਿਹਾ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਅਸੀਂ ਤਾਂ ਤੁਹਾਨੂੰ ਪੁੱਛ ਰਹੇ ਹਾਂ ਵੀ ਕੀ ਮੋਰਚਾ ਵੇਚ ਕੇ ਆਏ ਹੋ? ਅਸੀਂ ਤਾਂ ਸਵਾਲ ਕਰਿਆ, ਤੁਸੀਂ ਆਪ ਹੀ ਕਹਿ ਰਹੇ ਹੋ ਕਿ ਜਿਹੜਾ ਮਰਜ਼ੀ ਸਵਾਲ ਕਰੋ। ਮੈਂ ਕਹਿਤਾ ਵੀ ਨਹੀਂ ਅਸੀਂ ਵੇਚ ਕੇ, ਤੁਸੀਂ ਕਿਹਾ ਵੀ ਜਿਹੜੇ ਪੈਗ ਖੜਕਣ ਦੀ ਗੱਲ ਕਰਦੇ, ਜਿਹੜੀ ਪੈਗ ਦੀ ਮੇਰੀ ਗੱਲ ਤਾਂ ਸੁਣੋ, ਜਿਹੜੀ ਪੈਗ ਦੀ ਗੱਲ ਚੱਲੀ ਤੇ ਮੈਨੂੰ ਗਾਹਾਂ ਨਹੀਂ ਖੜ ਜਾ, ਪਹਿਲਾਂ ਇਸੇ ਗੱਲ ਤੇ ਆ ਜਾ ਢਿੱਲੋਂ ਵੀ ਤੁਸੀਂ ਕਿਹਾ ਵੀ ਲੋਕ ਕਹਿੰਦੇ ਨੇ 3000 ਕਰੋੜ ਰੁਪਏ। ਨਹੀਂ ਲੋਕ ਨਹੀਂ, ਤੁਹਾਡੇ ਆਗੂ ਹੀ ਕਹਿੰਦੇ ਨੇ। ਕਿਹੜਾ ਨਾਂ ਲਈ ਮਾੜਾ ਨਾਂ ਲੈ ਦੇ। ਨਹੀਂ ਅਸੀਂ ਕਿਉਂ ਨਾ ਲਈਏ? ਤੁਹਾਨੂੰ ਵੀ ਤੁਹਾਨੂੰ ਪਤਾ ਨਹੀਂ ਵੀ ਕਿਹੜੇ ਆਗੂ ਨੇ ਫਿਰ ਮੈਂ ਤਾਂ ਐਂ ਕਹੂੰ ਸਾਡੇ ਨੇ ਕਿਸੇ ਨੇ ਕਿਹਾ ਨਹੀਂ। ਮੈਂ ਫਿਰ ਜਿਹੜਾ ਪੈਗ ਦੀ ਗੱਲ ਚੱਲਦੀ ਆ ਵੀ ਪੈਗ ਖੜਕਦੇ ਰਹੇ ਨੇ, ਉਹ ਗੱਲ ਦੱਸੋ ਕਿੰਨੀ ਕੁ ਜਾਇਜ਼ ਆ? ਤੁਸੀਂ ਮਗਰਲੀ ਗੱਲ ਤੋਂ ਕਿਉਂ ਭੱਜ? ਮੈਂ ਤਾਂ ਤੁਸੀਂ ਦੱਸੋ ਵੀ 3000 ਕਰੋੜ ਰੁਪਇਆ ਕਿਹੜੇ ਕਿਹਨੇ ਕਿਹਾ? ਬਸ ਕਿਹੜਾ ਕਹਿੰਦੇ ਢਿੱਲੋਂ ਲੱਜਤ ਆ ਜੂ ਗੱਲ ਦੀ। ਨਹੀਂ ਅਸੀਂ ਕਿਉਂ ਕਹੀਏ, ਅਸੀਂ ਕਿਉਂ ਕਹੀਏ? ਤੁਹਾਡੇ ਆਗੂ ਫਿਰ ਕਿਸੇ ਨੇ ਕਹੀ ਨਹੀਂ, ਤੁਸੀਂ ਕਹੀ ਨਹੀਂ ਕਿਸੇ ਨੇ ਵੀ 3000 ਕਰੋੜ ਵਾਲੀ ਗੱਲ ਨੂੰ ਛੱਡ ਕੇ ਜੇਕਰ ਤੁਸੀਂ ਗੱਲ ਕਰਦੇ ਹੋ ਜਿਹੜੀ ਪੈਗ ਵਾਲੀ ਗੱਲ ਆ ਉਹ ਵੀ ਤਾਂ ਹੋਈ ਆ। ਨਹੀਂ ਮੇਰੀ ਗੱਲ ਫਿਰ ਤਾਂ ਮੈਂ ਤਾਂ ਕਹਿੰਦਾ ਕਿਸੇ ਨੇ ਕਹੀ ਨਹੀਂ, ਚਿੱਠੀਆਂ ਵੀ ਵਾਇਰਲ ਹੋਈਆਂ, ਕਿਸੇ ਨੇ ਕਹੀ ਨਹੀਂ। ਮੈਂ ਤੂੰ ਜਦੋਂ ਜਾਂ ਤਾਂ ਉਹਦਾ ਨਾਂ ਲੈ ਦੇ ਫਿਰ ਮੈਂ ਮੰਨ ਜੂ, ਠੀਕ ਹੈ ਨਾ ਗੱਲ। ਹੁਣ ਆ ਗਈ ਗਾਹਾਂ ਪੈਗ ਦੀ ਗੱਲ, ਆ ਗਈ ਸਰ ਐਦੂ ਮੂਰਖਤਾਈ ਕੀ ਹੋਊਗੀ? ਮੰਤਰੀ ਦੀ ਘਰ ਵਾਲੀ ਮਤਲਬ ਉਹ ਕਰ ਦੂਗੀ, ਇਹ ਸਾਰੇ ਬੇਸਮਝੀ ਦੀਆਂ ਗੱਲਾਂ। ਚਿੱਠੀਆਂ ਵੀ ਵਾਇਰਲ ਹੋਈਆਂ ਨਾ, ਕੋਈ ਵਾਰ ਨਹੀਂ ਹੋਇਆ, ਕੁਝ ਨਹੀਂ ਹੋਇਆ। ਰਾਤ ਨੂੰ 12 ਵਜੇ ਮੀਟਿੰਗਾਂ ਹੁੰਦੀਆਂ ਰਹੀਆਂ। ਮੀਟਿੰਗਾਂ ਤਾਂ ਦਿਨੇ ਵੀ ਰਾਤ ਨੂੰ ਸਾਡੀਆਂ ਆਪਦੀਆਂ ਮੀਟਿੰਗਾਂ ਹੁੰਦੀਆਂ ਦੀਆਂ, ਹੋਰ ਤਾਂ ਕਿਸੇ ਨਾਲ ਨਹੀਂ ਹੁੰਦੀਆਂ ਦੀਆਂ। ਮਤਲਬ ਆਪ ਅਸੀਂ ਕਰ ਲੈਂਦੀ, ਜਿਹੜੀਆਂ ਜਥੇਬੰਦੀ ਆਪ ਚ ਵਿਚਾਰ ਰੱਖਦੇ ਸੀ, ਰਾਤ ਨੂੰ ਵੀ ਕਰ ਲੈਂਦੇ, ਦਿਨੇ ਵੀ ਕਰ ਲੈਂਦੇ, ਉਹ ਦਿੱਕਤ ਨਹੀਂ। ਹੋਰ ਕੋਈ ਮੀਟਿੰਗਾਂ ਤਾਂ ਹੁਣ 12 ਦਿਨਾਂ ਹੋਈਆਂ ਹੀ ਹੋਈਆਂ ਨੇ। ਸ਼ਾਹ ਨਾਲ ਵੀ ਮੀਟਿੰਗ ਹੋਈ ਹੈ। ਇੱਕ ਨਾ ਤੁਸੀਂ ਮੇਰੀ ਗੱਲ ਭੱਜੋ, ਮੈਂ ਕਹਿਣਾ ਜੇ ਕਿਸੇ ਲੀਡਰ ਨੇ ਕੋਈ ਗੱਲਬਾਤ ਕਰ ਵੀ ਲਈ, ਰੂਦੂ ਨੂੰ ਭਾਵੇਂ ਨਾ ਪਤਾ ਹੋਈ ਗੱਲ ਦਾ, ਉਹ ਮਾੜੀ ਨਹੀਂ ਹੁੰਦੀ। ਉਹ ਕੋਈ ਪਾਪ ਕਰਨ ਨਹੀਂ ਗਿਆ, ਉਹ ਇੱਕ ਮੋਰਚੇ ਨੂੰ ਨਿਮੇੜਨ ਵਾਸਤੇ, ਜਿੱਤਣ ਵਾਸਤੇ ਪਾਕਿਸਤਾਨ ਦੀ ਤੇ ਭਾਰਤ ਦੀ ਜੰਗ ਲੱਗ ਗਈ। ਪਰ ਮੀਟਿੰਗਾਂ ਤਾਂ ਫੇਰ ਵੀ ਹੁੰਦੀਆਂ। ਕੋਈ ਕਹੇ ਤੁਸੀਂ ਮੀਟਿੰਗਾਂ ਕਿਉਂ ਕਰਦੇ ਹੋ, ਜੰਗ ਲੱਗੀ ਹੈ। ਜੰਗ ਨੂੰ ਮਿਟਾਉਣ ਵਾਸਤੇ ਮੀਟਿੰਗਾਂ ਹੁੰਦੀਆਂ। ਜੇ ਕਿਸੇ ਸਾਡੇ ਲੀਡਰ ਨੇ ਕੋਈ ਮਤਲਬ ਸਵਾਲ ਤਾਂ ਇਹ ਖੜਾ ਹੁੰਦਾ ਨਾ ਵੀ ਇਸ ਅੰਦੋਲਨ ਦੇ ਵਿੱਚ ਤੁਸੀਂ ਕਿਹਾ ਕਿ ਬਹੁਤ ਫਰਕ ਆ, ਦਿਨ ਰਾਤ ਦਾ ਫਰਕ ਕਹਿ ਰਹੇ ਹੋ। ਲੜਾਈ ਤਾਂ ਉਸੇ ਐਮਐਸਪੀ ਦੀ ਲੜ ਰਹੇ ਆ ਨਾ, ਲੜਾਈ ਤਾਂ ਉਸੇ ਜਿਹੜਾ ਤੁਸੀਂ ਕਹਿ ਰਹੇ ਹੋ ਬਿਜਲੀ ਐਕਟ ਦੀ ਲੜ ਰਹੇ ਆ ਨਾ। ਤੇ ਲੋ ਮੇਰੀ ਗੱਲ ਤਾਂ ਸੁਣੋ, ਮੰਗਾ ਤੁਸੀਂ ਕਿਹੜੀ ਲੜਾਈ ਤੇ ਮਹਾਪੰਚਾਇਤ ਕਰ ਰਹੇ ਹੋ? ਚਲੋ ਦੱਸ ਦਿਓ ਤੁਸੀਂ ਕਿਹੜੀ ਲੜਾਈ ਤੇ ਮਹਾਪੰਚਾਇਤ ਕਰ ਰਹੇ ਹੋ? ਉਹੀ ਮੰਗਾ ਜਿਹੜੀਆਂ ਸਾਮੀਆਂ, ਜਿੰਨੀਆਂ ਮੰਗਾ ਡੱਲੇਵਾਲ ਸਾਹਿਬ ਲੈ ਕੇ ਗਿਆ, ਉਨੀਆਂ ਮੰਗਾ ਸਾਡੇ ਕੋਲ ਨੇ, ਉਹੀ ਸਾਮੀਆਂ। ਦੋ ਫਾੜ ਨਹੀਂ ਹੋ ਰਹੇ? ਕੌਣ ਕਰਦਾ ਦਫਾੜ?
ਅਸੀਂ ਤਾਂ ਹੱਥ ਬੰਨ੍ਹਣ ਨੂੰ ਤਿਆਰ ਹਾਂ ਵੀ ਯਾਰ ਏਕਤਾ ਕਰ ਲਓ, ਆ ਜਾਓ ਮਤ ਏਕਤਾ ਕਰ ਲਈਏ। ਹੁਣ ਜਿਹੜੇ ਮੰਨ ਨਹੀਂ ਰਹੇ, ਜਿਹੜੇ ਹੱਥ ਖੜੇ ਕਰਾ ਰਹੇ ਨੇ ਰਾਜਨੀਤਿਕ ਲੋਕ, ਲਿਜਾਣੇ ਕਿ ਨਹੀਂ ਲਿਜਾਣੇ ਸਮਝ ਲੈ। ਜਿਹੜੇ 3-3 ਹਜ਼ਾਰ ਕਰੋੜ ਰੁਪਏ ਦਾ ਦੋਸ਼ ਲਾਉਂਦੇ ਨੇ, ਜਿਹੜੇ ਰਾਜਿਆਂ ਨੂੰ ਸਟੇਜ ਤੋਂ ਕਹਿੰਦੇ ਨੇ ਵੀ ਇਹ ਤਾਂ ਗਦਾਰ ਹੈ, ਐਸੇ ਸਟੇਜ ਤੋਂ ਜਿਹੜੀ ਚੱਲ ਰਹੀ ਉੱਥੇ ਸਮਝ ਲੈ। ਇੱਕ ਨੇ ਸਟੇਜ ਤੋਂ ਸੀਨੀਅਰ ਲੀਡਰ ਨੇ ਬੋਲਿਆ ਟਕੈਤ ਤਾਂ ਅੰਦੋਲਨ ਨੂੰ ਵੇਚ ਦਿੰਦਾ। ਕਿਹੜਾ ਅੰਦੋਲਨ ਵੇਚਤਾ ਟਕੈਤ ਨੇ? ਕਿਹੜੀ ਰਾਜਿਆਂ ਨੇ ਗਦਾਰੀ ਕਰ ਲਈ? ਮਤਲਬ ਮੈਂ ਪੁੱਛਣਾ ਚਾਹੁੰਦਾ ਉਹਨਾਂ ਨੂੰ, ਸਾਰੀ ਜ਼ਿੰਦਗੀ ਲਾਈ ਆ ਉਹਨਾਂ ਨੇ ਮਤਲਬ ਅੰਦੋਲਨ ਦੇ ਵਿੱਚ। ਤੇ ਫਿਰ ਉਦੋਂ ਨੌਜਵਾਨਾਂ ਨੇ ਕਿਹੜੀ ਗਦਾਰੀ ਕਰ ਲਈ ਸੀ ਜਦੋਂ ਤੁਸੀਂ ਸਟੇਜ ਤੋਂ ਕਿਹਾ? ਨੌਜਵਾਨਾਂ ਨੂੰ ਨਹੀਂ ਕਿਹਾ, 3-4 ਬੰਦਿਆਂ ਨੂੰ ਕਿਹਾ, 3-4 ਬੰਦਿਆਂ ਨੂੰ ਕਿਹਾ। 27 ਜਨਵਰੀ 2021 ਨਹੀਂ ਖੜੇ ਢਿੱਲੋਂ ਸਾਹਿਬ, ਕਿਹੜੇ ਬੰਦਿਆਂ ਨੂੰ ਕਿਹਾ? ਗੱਲ ਮੇਰੇ ਕਿਉਂ ਨਾ ਮੈਂ ਨਾ ਦੁਬਾਰੇ ਬਦਲ ਕੇ ਮੈਂ ਕਿਉਂ ਛੇੜਾਂ? ਅਸੀਂ ਕੁਝ ਬੰਦਿਆਂ ਨੂੰ ਕਿਹਾ, ਗਿਣਤੀ ਦੇ ਬੰਦਿਆਂ ਨੂੰ ਜਿਹੜਿਆਂ ਨੇ ਗਵਾਹੀ ਕਰੀ ਉਦੋਂ, ਦੂਜੇ ਨੂੰ ਕਿਸੇ ਨੂੰ ਕੁਝ। ਉਹਨਾਂ ਨੇ ਗਦਾਰੀ ਕਿਹੜੀ ਕਰੀ ਸੀ? ਚਲੋ ਮੈਂ ਬਸ ਜਿਹੜੀ ਮੈਂ ਗੱਲ ਜਨਵਰੀ 2021 ਦੀ ਗੱਲ ਯਾਦ ਆ? ਹਾਂ, ਜਦੋਂ ਪੰਨੂ ਪੰਧੇਰ ਦੀ ਸਟੇਜ ਤੇ ਗੋਲੇ ਸੁੱਟੇ ਜਾ ਰਹੇ ਸੀ, ਬੀਬੀਆਂ ਨੂੰ ਚੁੱਕਿਆ ਜਾ ਰਿਹਾ ਸੀ, ਰਣਜੀਤ ਸਿੰਘ ਦੇ ਕੇਸ ਖਿੱਚੇ ਜਾ ਰਹੇ ਸੀ, ਯਾਦ ਆ ਉਹ ਸਾਰਾ? ਯਾਦ ਆ। ਉਦੋਂ ਕਿਉਂ ਨਹੀਂ ਏਕਤਾ ਦੀ ਗੱਲ ਹੋਈ? 20 ਦਿਨ ਮਗਰੋਂ ਜਾਂਦਾ ਪੰਧੇਰ ਸਾਤੋਂ, ਸਾਨੂੰ ਤਾਂ ਉੱਥੇ ਰੋਕ ਲਿਆ। ਢਿੱਲੋਂ ਸਾਹਿਬ ਆਪ ਹੀ ਜਵਾਬ ਦੇ ਦੇ, ਪੰਧੇਰ ਨੂੰ ਸਾਥੋਂ ਮੂਹਰੇ ਕਿਵੇਂ ਬਾਹਤ ਆ ਜਾ। ਗਾਹਾਂ ਗੱਲ ਤਾਂ ਫੇਰ ਕਰ ਲਾਂਗੇ ਆਪਾਂ, ਬਸ ਜਿਵੇਂ ਗਰਾਹਾਂ ਮਗਰ ਰੋਕਿਆ ਸੀ, ਪੰਧੇਰ ਨੂੰ ਸਾਡੇ ਮਗਰਲੇ ਪਾਸੇ ਕਿਉਂ ਨਾ ਰੋਕਿਆ? ਪ੍ਰਸ਼ਾਸਨ ਨੇ, ਸਰਕਾਰ ਨੇ, ਕਿੱਥੇ ਗੜਬੜਾ? ਤੁਸੀਂ ਕੀ ਮੰਨਦੇ? ਮੈਂ ਕਿਹਨੂੰ ਕੁਝ ਕਹਿਣ ਦੀ ਲੋੜ ਨਹੀਂ। ਇਸੇ ਕਰਕੇ ਤੁਹਾਡੇ ਕੋਲ ਆਇਆ ਨਾ ਇਹ ਗੱਲਾਂ ਦੇ ਜਵਾਬ। ਤੁਸੀਂ ਕੀ ਮੰਨਦੇ ਹੋ? ਮੈਂ ਤੁਹਾਨੂੰ ਪੁੱਛਣਾ ਚਾਹਣਾ, ਗਰਾਹਾਂ ਨੂੰ ਐਡੀ ਵੱਡੀ ਜਥੇਬੰਦੀ ਗਰਾਹਾਂ ਨੂੰ ਮਗਰ ਰੋਕ ਲਿਆ, ਸਾਡੀ ਸਟੇਜ ਤੇ ਕਰਾਉਣ ਨਹੀਂ ਦਿੱਤਾ, ਠੀਕ ਹੈ ਨਾ ਗੱਲ? ਰੋਕਿਆ ਕਿਹਨੇ ਆ? ਪ੍ਰਸ਼ਾਸਨ ਨੇ ਵੀ ਇਦੋਂ ਗਾਹਾਂ ਚੱਲ, ਉਹਨਾਂ ਨੇ ਸਿਆਣ ਸੋਚ ਹੀ ਬੁੱਝ ਲਿਆ ਵੀ ਅਸੀਂ ਗਾਹਾਂ ਜਾਣਾ ਨਹੀਂ, ਮਗਰ ਬਹਿ ਗਏ ਸਾਥੋਂ, ਠੀਕ ਹੈ। ਇਹ ਸਾਥੋਂ ਮਗਰਲੇ ਪਾਸੇ ਕਿਉਂ ਨਾ ਬੈਠਾ ਗਾਹਾਂ? ਕਿਉਂਕਿ ਕਾਰਨ ਕੀ ਹੈ? ਇਸੇ ਕਰਕੇ ਤੁਹਾਡੇ ਕੋਲ ਆਏ ਅੱਜ ਵੀ ਤੁਸੀਂ ਜਵਾਬ ਇਹ ਤਾਂ ਫਿਰ ਪੰਧੇਰ ਹੀ ਦੱਸ ਸਕਦਾ ਵੀ ਉਹ ਕਿਉਂ ਗਾਹਾਂ ਕਿਵੇਂ ਵਗ ਗਿਆ। ਹੁਣ ਜਦੋਂ ਮੱਚਦੀ ਅੱਗ 'ਚ ਅਸੀਂ ਜਾਵਾਂਗੇ ਗਾਹਾਂ ਟੱਪ ਕੇ ਇੱਕ ਵੱਡੀ ਸਟੇਜ ਤੋਂ, ਫਿਰ ਤਾਂ ਹਮਲਾ ਵੀ ਹੋ ਸਕਦਾ ਹੈ। ਉਹਦੀ ਮਦਦ ਕਰਨਾ ਤਾਂ ਉਹ ਲਿਜਾਣ ਵਾਲੇ ਤੁਹਾਡਾ ਧਰਮ ਨਹੀਂ ਸੀ ਉਹਦੀ ਮਦਦ ਕਰਨਾ। ਕਰੀਏ ਮਤ ਕਰੀਏ ਬਾਕੀ ਬਸ ਥੋੜਾ ਜਿਹਾ ਇੱਕ ਬਚਤ ਰੱਖੀ ਸੀ ਵੀ ਉਹ 5-4 ਹਜ਼ਾਰ ਬੰਦਾ ਉਹ ਆ ਗਿਆ ਉਧਰੋਂ, 5,000 ਸਾਡਾ ਮੁੰਡਾ ਵਗ ਜੇ, ਵੱਡਾ ਜਾਨੀ ਨੁਕਸਾਨ ਹੋ ਜੇ, ਵੀ ਤਰੀਕੇ ਨਾਲ ਰੋਕਿਆ ਜਾਵੇ ਉਹਨਾਂ ਨੂੰ। ਆਪ 'ਚ ਉਹ ਤਾਂ ਚਾਹੁੰਦੇ ਸੀ ਵੀ ਲੜਾਈ ਹੋ ਜੇ, ਸਾਡੇ RRS ਦੇ 5-7 ਬੰਦੇ ਮਾਰ ਦੇਣ, ਪੁਲਿਸ ਦੇ ਮਾਰ ਦੇਣ, ਉਦੋਂ ਬਾਅਦ ਅਸੀਂ ਮੋਰਚਾ ਚੁਕਾ ਦਈਏ। ਉਹੀ ਤਾਂ ਕਰਾਉਣਾ ਚਾਹੁੰਦੇ ਸੀਗੇ, ਉਹਨੂੰ ਅਸੀਂ ਰੋਕ ਲਿਆ। ਸਾਡੇ ਨੌਜਵਾਨ ਖੜ ਜਾਓ, ਵੀ ਸਿਆਣੇ ਬੰਦੇ ਜਾਣਗੇ, ਜਾ ਕੇ ਗੱਲ ਕਰਨਗੇ, ਤੁਸੀਂ ਨਹੀਂ ਜਾਣਾ ਕਿਸੇ ਨੇ, ਰੋਕਿਆ ਉਹਨੂੰ। ਜੇ ਕਿਤੇ ਅਸੀਂ ਉੱਥੇ ਸਟੇਜ ਤੇ ਖੁੱਲ੍ਹ ਦੇ ਦਿੰਦੇ, ਉੱਥੇ ਵੱਡਾ ਦਿਖਾਂਤ ਹੋ ਜਾਂਦਾ, ਮਤਲਬ ਸਾਰਾ ਅੰਦੋਲਨ ਵੀ ਪੱਟਿਆ ਜਾਂਦਾ। ਉਹ ਉਹਦੇ ਤਾਂ ਨਹੀਂ ਹੋਇਆ, ਜਾਂ ਇਹ ਮਗਰੋਂ ਹੋਇਆ ਸੀ ਨਾ, ਇਹ ਤਾਂ ਜਿਹੜਾ ਹਮਲਾ ਤਾਂ ਹੋਇਆ ਬਾਅਦ 'ਚ ਹੋਇਆ ਸੀਗਾ। ਜਿਹੜਾ 26 ਨੂੰ ਮਤਲਬ ਹੋਇਆ, ਉਹ ਕੁਛ ਸ਼ਰਾਰਤੀ ਅਨਸਰ ਲੱਗੇ ਹੋਏ ਤੇ ਮੂਹਰੇ ਉਹਨਾਂ ਨੇ ਕਰਾਤਾ। ਸ਼ਰਾਰਤੀ ਅਨਸਰ ਕਿਵੇਂ ਮੂਹਰੇ ਲੱਗ ਗਏ? ਉਹ ਤਾਂ ਕਹਿੰਦੇ ਨੇ ਵੀ ਸਾਡੇ ਆਗੂ ਸਰਕਾਰ ਸਾਰਾ ਕੁਝ ਫਿੱਟ ਕਰ ਦਿੰਦੀ ਆ, ਵੱਡੀਆਂ ਗੱਲਾਂ ਫਿੱਟ ਕਰ ਦਿੰਦੀ ਆ ਸਰਕਾਰ। ਉਹ ਫੌਜਾਂ ਦੇ ਵਿੱਚ ਬੰਦੇ ਭਰਤੀ ਕਰ ਦਿੰਦੀ ਆ, ਬੱਚਾ ਲਾਉਂਦੀ ਆ। ਜਨਰਲ ਉਸੇ ਸਟੇਟਮੈਂਟ ਤੇ ਜੋ ਪਹਿਲਾਂ ਸੀ। ਕਿਵੇਂ? ਅੱਜ ਵੀ ਉਸੇ ਸਟੇਟਮੈਂਟ ਤੇ ਜੋ ਪਹਿਲਾਂ ਸੀ 2.5 ਸਾਲ 2.5 ਸਾਲ ਕੀ ਮਤਲਬ ਮੈਂ ਤੁਹਾਨੂੰ ਕਹੀ ਤੀ ਗੱਲ। ਰਹਿੰਦੀ ਦੁਨੀਆ ਤੱਕ ਕੀ ਇਸੇ ਸਟੇਟਮੈਂਟ ਤੇ ਰਹੋਗੇ ਜਿੰਨਾ ਚਿਰ ਜਾਵਾਂਗੇ। ਅੱਜ ਵੀ ਦੀਪ ਸਿੱਧੂ ਕੁਛ ਨਹੀਂ ਤੁਹਾਡੇ ਲਈ? ਮੈਂ ਕਿਉਂ ਨਾਮ ਲਵਾਂ ਕਿਸੇ ਦਾ? ਮਤਲਬ ਮੈਂ ਕਿਉਂ ਕਹੂੰਗਾ? ਮਤਲਬ ਇੱਥੇ ਮੇਰੇ ਸਵਾਲ ਕਰਤਾ ਚੰਡੀਗੜ੍ਹ ਪੱਤਰਕਾਰ ਨੇ, ਕਹਿੰਦੇ ਪ੍ਰਧਾਨ ਜੀ ਨੌਜਵਾਨ ਨਹੀਂ ਆਏ। ਮੈਂ ਕਿਹਾ ਨੌਜਵਾਨ ਤਾਂ ਆਏ ਨੇ, ਸ਼ਰਾਰਤੀ ਨਹੀਂ ਆਏ। ਨੌਜਵਾਨ ਤਾਂ ਆਏ ਨੇ। ਸ਼ਰਾਰਤੀ ਕਿਹਨੂੰ ਕਹਿੰਦੇ ਹੋ ਯਾਰ? ਮਤਲਬ ਤੂੰ ਨਹੀਂ ਮੈਨੂੰ 3000 ਦਾ ਜਵਾਬ ਦਿੱਤਾ, ਸਵਾਲ ਤਾਂ ਮੈਂ ਕਿਉਂ ਦੂੰ? ਤੂੰ ਆ ਕੇ 9 ਲੈ ਦੂੰ, ਤੂੰ 3000 ਦਾ 9 ਲੈ ਦੇ, ਮੈਂ ਲੈ ਦੂੰਗਾ, ਲੈ ਦੂੰ, ਸੱਚੀ ਲੈ, ਚਾਹੇ ਕੁਛ ਹੋ ਜੇ। ਵੀ ਇਹ ਬੰਦੇ ਨੇ ਕਿਹਾ, ਕਹਿ ਦੇ ਵੀ ਇਹ ਬੰਦੇ ਨੇ ਕਿਹਾ 3000, ਮੈਂ 9 ਲਾ ਦੂੰ ਫਿਰ ਸਾਰਿਆਂ ਦਾ, ਜਿਹੜੇ ਪਹਿਲਾਂ ਲਏ ਨੇ। ਹਾਂ ਕਰ ਲੈ, ਦੇਖ ਨਹੀਂ 3000 ਵਾਲਾ ਤਾਂ ਤੁਹਾਡਾ ਬੰਦਾ ਹੀ ਆ। ਨਹੀਂ ਖਾ ਫਿਰ ਤੂੰ ਅਸੀਂ ਕਿਉਂ ਦੇਖੋ ਫਿਰ ਮੈਂ ਕਿਉਂ 9 ਲਊਂਗਾ? ਮੈਂ ਸ਼ਰਾਰਤੀ ਕਹਤਾ ਉਹਨਾਂ ਨੂੰ ਜਿਹੜੇ ਗੜਬੜ ਕਰੀਏ, ਮੈਂ 9 ਕਿਉਂ ਲਊਂਗਾ? ਜਿਨ੍ਹਾਂ ਨੇ 26 ਜਨਵਰੀ ਨੂੰ ਕਰੀ ਹੈ। ਹਾਂ, ਜਿਹੜੇ 26 ਨੂੰ ਕਰੀ, ਬਸ ਉਨੀ ਗੱਲ ਮੈਂ ਕਹੀ ਤੀ। ਮੈਨੂੰ ਮੈਂ ਕਿਉਂ 9 ਲਊਂ? ਨਾ ਪਹਿਲਾਂ ਲੈਣਾ ਹੋਣੇ ਜੀ। ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਇਹ ਗੱਲਬਾਤ ਸੀ ਉਹ ਰੁਲਦੂ ਸਿੰਘ ਮਾਨਸਾ ਦੇ ਨਾਲ ਕਰ ਰਹੇ ਸੀ। ਤਾਂ ਇਹ ਗੱਲਬਾਤ ਕਿਸਾਨ ਅੰਦੋਲਨ ਨੂੰ ਲੈ ਕੇ ਹੋਈ ਆ। ਬੇਸ਼ੱਕ ਉਹ 2020 ਦਾ ਕਿਸਾਨ ਅੰਦੋਲਨ ਹੋਵੇ ਤੇ ਬੇਸ਼ੱਕ ਉਹ 2024 ਦਾ ਕਿਸਾਨ ਅੰਦੋਲਨ ਹੋਵੇ, ਪਰ ਅੰਦੋਲਨ ਦੇ ਵਿੱਚੋਂ ਨਿਕਲਿਆ ਕੀ ਕੁਝ ਆ ਉਹ ਤਾਂ ਵਕਤ ਦੱਸੇਗਾ, ਜਾਂ ਤੁਹਾਡੇ ਕਮੈਂਟ ਦੱਸਣਗੇ ਕਿ ਰੁਲਦੂ ਸਿੰਘ ਮਾਨਸਾ ਦੇ ਨਾਲ ਜੋ ਗੱਲਾਂ ਹੋਈਆਂ ਨੇ ਉਹ ਕਿੰਨੀਆਂ ਕੁ ਸਹੀ ਹੋਈਆਂ ਨੇ ਤੇ ਕਿੰਨੀਆਂ ਕੁ ਗਲਤ ਹੋਈਆਂ ਨੇ।
ਤਾਂ ਸੋ ਮੈਂ ਤੁਹਾਡੇ ਰੂਬਰੂ ਇਹ ਇੱਕ ਮੁਲਾਕਾਤ ਲੈ ਕੇ ਹੋਇਆ ਸੀ, ਤਾਂ ਇਸ ਤੋਂ ਬਾਅਦ ਲਗਾਤਾਰ ਜਿਹੜੀਆਂ ਮੁਲਾਕਾਤਾਂ ਨੇ ਉਹ ਲੈ ਕੇ ਹਾਜ਼ਰ ਹੁੰਦਾ ਰਵਾਂਗਾ। ਰੁਲਦੂ ਸਿੰਘ ਜੀ ਕੁਛ ਹੋਰ ਤਾਂ ਨਹੀਂ ਕਹਿਣਾ? ਖਾਲਸਾ ਬਹੁਤ ਕੁਝ ਕਹਿ ਲਿਆ ਜੀ। ਤਾਂ ਰੁਲਦੂ ਸਿੰਘ ਜੀ ਵੀ ਫਤਿਹ ਬੁਲਾ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਅਜਿਹੀਆਂ ਮੁਲਾਕਾਤਾਂ ਹੁੰਦੀਆਂ ਰਹਿਣੀਆਂ ਨੇ। ਸ਼ੁਰੂਆਤ ਇੱਥੋਂ ਕਰ ਲਈਏ ਕਿ ਪਹਿਲਾਂ ਵਾਲੇ ਅੰਦੋਲਨ ਤੇ ਹੁਣ ਵਾਲੇ ਅੰਦੋਲਨ ਦੇ ਵਿੱਚ ਫਰਕ ਕਿੰਨਾ ਕੁ ਮੰਨਦੇ ਹੋ? ਹੁਣ ਕਿੱਥੇ 32 ਕਿੱਥੇ 4। ਫਿਰ ਇਹਨਾਂ ਨੇ ਬਿਆਨ ਦਿੱਤਾ ਵੱਡੀ ਪੱਧਰ ਵੀ 17 ਜਥੇਬੰਦੀਆਂ, 17 ਪੰਜਾਬ 'ਚ ਨਹੀਂ ਹੈਗੀਆਂ, ਕਿੱਥੇ 17 ਕਿੱਥੇ 400। ਇਹ 3-4 ਗੱਲਾਂ ਦਾ ਫਰਕ ਹੈ। ਪਰ ਇਕੱਠ ਤਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਲੱਗ ਰਿਹਾ ਉੱਥੇ। ਐਤਕੀ ਇਕੱਠ ਮੇਰੇ ਹਿਸਾਬ ਤੋਂ ਉਹ ਵੱਧ ਤੋਂ ਵੱਧ 15,000, ਘੱਟ ਤੋਂ ਘੱਟ 10,000 ਇਦੋਂ ਵੱਧ। ਇਸ ਵਾਰ ਕਿਉਂ ਇੰਨੇ ਭੁਲੇਖੇ ਪੈ ਰਹੇ ਨੇ ਕਿ ਅਸੀਂ ਸਾਡੇ ਤੋਂ ਬਿਨਾਂ ਅੰਦੋਲਨ ਹੀ ਨਹੀਂ ਜਿੱਤਿਆ ਜਾਣਾ, ਸਾਡੇ ਤੋਂ ਬਿਨਾਂ ਦਿੱਲੀ ਨਹੀਂ ਪਹੁੰਚ ਸਕੇ, ਜਾਂ ਸਾਡੇ ਤੋਂ ਬਿਨਾਂ ਸਰਕਾਰ ਦੇ ਨਾਲ ਪੰਗੇ ਹੀ ਨਹੀਂ ਲਿਆ ਗਿਆ? ਕਿਸਾਨ ਦੇ ਉੱਪਰ ਬੁਲਟ ਦਾਗੀਆਂ ਜਾ ਰਹੀਆਂ ਨੇ। ਇੱਕ ਸਵਾਲ ਜਿਹੜਾ ਕਿ ਕਾਫੀ ਵਾਇਰਲ ਹੋ ਰਿਹਾ, ਇੱਕ ਕੁੜੀ ਨੇ ਪੁੱਛਿਆ ਸੀਗਾ ਸਵਾਲ, ਉਹ ਕਹਿੰਦੀ ਕਿ ਕੀ ਕਿਸਾਨ ਆਗੂਆਂ ਦੀ ਇਸ ਵਾਰ ਹੈਂਕੜਬਾਜ਼ੀ ਸਮਝੀਏ? ਹੈਂਕੜਬਾਜ਼ੀ ਕਿਸੇ 'ਚ ਨਹੀਂ। ਮੇਰੀ ਗੱਲ ਸੁਣੋ, ਇੱਕ ਫੋਰਨ ਤਾਂ ਪਹਿਲੇ ਸਾਡੇ ਚੱਲਦਾ। ਕੀ ਮੰਨਦੇ ਹੋ ਵੀ ਤੁਸੀਂ ਉਹ ਅੰਦੋਲਨ ਜਿੱਤ ਲਿਆ ਸੀ? ਹਾਂ ਬਿਲਕੁਲ। ਮੈਂ ਅੱਜ ਵੀ ਐਮਐਸਪੀ ਦੀ ਲੜਾਈ ਨਹੀਂ ਢਿੱਲੋਂ ਸਾਹਿਬ ਬੈਠੇ ਹੋਏ, ਮੈਨੂੰ ਜਵਾਬ ਦੇ ਦੇਣ ਦੇ। ਬਿਜਲੀ ਐਕਟ ਤਾਂ ਫਿਰ ਵੀ ਲਾਗੂ ਨਹੀਂ, ਬਿਲਕੁਲ ਨਹੀਂ। ਉਹਨਾਂ ਨੇ ਮੰਨ ਲਿਆ ਵੀ ਅਸੀਂ ਮਤਲਬ ਇਹਨੂੰ ਖਤਮ ਕਰ ਦਾਂਗੇ। ਮੇਰੀ ਗੱਲ ਸੁਣੋ, ਤਿੰਨੇ ਕਾਲੇ ਕਾਨੂੰਨ ਛੋਟੇ ਖਤਮ ਕਰੇ, ਉਹ ਮੰਗਾਂ ਤਾਂ ਉੱਥੇ ਜਾ ਕੇ ਜੁੜੀਆਂ। ਫਿਰ ਦੋਸ਼ੀ ਕੌਣ ਹੈ ਇਸ ਗੱਲ ਦਾ ਵੀ ਜਿਹੜਾ ਏਕਤਾ ਨਹੀਂ ਹੋਣ ਦਿੰਦਾ? ਅਸੀਂ ਤਾਂ ਤਿਆਰ ਸੀ। ਜਦੋਂ ਪਹਿਲਾਂ ਵਾਲਾ ਅੰਦੋਲਨ ਲੜਿਆ ਉਦੋਂ ਤੁਸੀਂ ਕਿਹਾ ਕਿ ਰਾਜਨੀਤਿਕ ਬੰਦਾ ਇੱਥੇ ਨਹੀਂ ਆਊਗਾ। ਬਿਲਕੁਲ। ਰਵਨੀਤ ਸਿੰਘ ਬਿੱਟੂ ਤੁਹਾਡੇ ਉੱਥੇ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਗਏ, ਉਹਨਾਂ ਦਾ ਤੁਸੀਂ ਵਿਰੋਧ ਕਰਿਆ। ਉਹਨਾਂ ਦੇ ਨਾਲ ਕੁਲਵੀਰ ਸਿੰਘ ਜੀ ਗਏ, ਉਹਨਾਂ ਦਾ ਵੀ ਵਿਰੋਧ ਕਰਿਆ। ਜਿਹੜਾ ਰਾਜਨੀਤਿਕ ਲੀਡਰ ਪਹਿਲਾਂ ਵਾਲੇ ਅੰਦੋਲਨ ਦੇ ਵਿੱਚ ਗਿਆ, ਤੁਸੀਂ ਉਹਨਾਂ ਦਾ ਵਿਰੋਧ ਕਰਿਆ। ਫਿਰ ਹੁਣ ਕਿਉਂ ਰਾਜਨੀਤਿਕ ਲੀਡਰ ਤੁਸੀਂ ਇਸ ਅੰਦੋਲਨ ਦਾ ਹਿੱਸਾ ਬਣ? ਏਕਤਾ ਦਾ ਜੇ ਭਗੌੜਾ ਹੈ, ਮੈਨੂੰ ਕਹਿਣਾ ਪਊਗਾ ਡੱਲੇ ਵਾਲਾ। ਓਸ਼ੋ ਕਹਿੰਦਾ ਕਿ ਰਾਜਨੀਤੀ ਬੁੱਢਿਆਂ ਦੀ ਉਹ ਖੇਡ ਆ ਜਿਹੜੀ ਨੌਜਵਾਨਾਂ ਦੀਆਂ ਲਾਸ਼ਾਂ ਤੇ ਖੇਡੀ ਜਾਂਦੀ ਆ, ਤੇ ਅੱਜ ਅਸੀਂ ਉਸੇ ਰਾਜਨੀਤੀ ਦੀ ਗੱਲ ਕਰਾਂਗੇ ਤੇ ਉਸੇ ਰਾਜਨੀਤੀ ਤੋਂ ਨਿਕਲੇ ਅੰਦੋਲਨਾਂ ਦੀ ਗੱਲ ਕਰਾਂਗੇ, ਕਿਉਂਕਿ ਨੌਜਵਾਨਾਂ ਦੀਆਂ ਲਾਸ਼ਾਂ ਵਿਸਦੀਆਂ ਨੇ ਅੰਦੋਲਨਾਂ ਦੇ ਵਿੱਚ। ਜਦੋਂ ਜਾਂਦੇ ਨੇ ਤਾਂ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੇ ਜੰਗ ਜਾਣ ਵਾਲੇ ਬੰਦੇ ਹੁੰਦੇ ਨੇ ਉਹ ਆਮ ਨਹੀਂ ਹੁੰਦੇ। ਉਹਨਾਂ ਨੂੰ ਪਤਾ ਹੁੰਦਾ ਕਿ ਅਸੀਂ ਮਰ ਵੀ ਜਾਣਾ, ਅਸੀਂ ਉੱਥੇ ਖੱਪ ਵੀ ਜਾਣਾ, ਪਰ ਫਿਰ ਵੀ ਅੰਦੋਲਨ ਦੇ ਵੱਲ ਨੂੰ ਉਹ ਮੂੰਹ ਕਰਕੇ ਤੁਰਦੇ ਨੇ ਤੇ ਅੰਦੋਲਨ ਦਾ ਹਿੱਸਾ ਬਣਦੇ ਨੇ। ਇਸ ਵਕਤ ਅਸੀਂ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਦੇ ਨਾਲ ਬੈਠੇ ਹਾਂ, ਕਿਉਂਕਿ ਇਹ ਤਸਵੀਰ ਇਸੇ ਕਰਕੇ ਤੁਹਾਡੇ ਰੂਬਰੂ ਕਰਨ ਲੱਗੇ ਹਾਂ। ਇੱਕ ਕਿਸਾਨੀ ਅੰਦੋਲਨ ਚੱਲ ਰਿਹਾ, ਪੰਜਾਬ ਤੇ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਕਿਸਾਨ ਨੇ, ਤੇ ਦੂਸਰੇ ਪਾਸੇ ਕਿਸਾਨ ਲੀਡਰਾਂ ਦੇ ਵਿੱਚ ਵਾਦ ਵਿਵਾਦ ਵੀ ਖੜਾ ਹੁੰਦਾ ਨਜ਼ਰ ਆ ਰਿਹਾ। ਅਸੀਂ ਸਵਾਗਤ ਕਰਦੇ ਹਾਂ ਜੀ, ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਵਰਕਲ ਸਾਹਿਬ। ਰੁਲਦੂ ਜੀ, ਸ਼ੁਰੂਆਤ ਇੱਥੋਂ ਕਰ ਲਈਏ ਕਿ ਪਹਿਲਾਂ ਵਾਲੇ ਅੰਦੋਲਨ ਤੇ ਹੁਣ ਵਾਲੇ ਅੰਦੋਲਨ ਦੇ ਵਿੱਚ ਫਰਕ ਕਿੰਨਾ ਕੁ ਮੰਨਦੇ ਹੋ? ਮੇਰਾ ਖਿਆਲ ਹੈ ਵੀ ਕਾਫੀ ਅੰਤਰ ਹੈ, ਬਹੁਤ ਜ਼ਿਆਦਾ ਵੱਡਾ ਅੰਤਰ ਹੈ ਪਹਿਲਾਂ ਵਾਲੇ ਅੰਦੋਲਨ ਨੂੰ। ਪਹਿਲਾਂ ਵਾਲਾ ਅੰਦੋਲਨ ਸ਼ੁਰੂ ਕੀਤਾ ਗਿਆ ਸੀ ਪੰਜਾਬ ਤੋਂ। ਪਹਿਲਾਂ ਟਰੈਕਟਰ ਮਾਰਚ ਕੀਤਾ, ਫਿਰ ਸੜਕਾਂ ਜਾਮ ਕੀਤੀਆਂ, ਫਿਰ ਸੜਕਾਂ ਜਾਮ ਤੋਂ ਰੇਲਾਂ ਰੋਕੀਆਂ। ਉਹ 3 ਮਹੀਨੇ ਅੰਦੋਲਨ ਪਹਿਲਾਂ ਸ਼ੁਰੂ ਹੋ ਗਿਆ ਸੀ ਇੱਥੇ। ਉਹ ਹੌਲੀ ਹੌਲੀ ਭਖਦਾ ਮਤਲਬ ਜੇ ਕਹਿ ਦਈਏ ਸਾਰੇ ਭਾਰਤ ਦੇ ਵਿੱਚ ਫੈਲ ਗਿਆ। ਇੱਕ ਤਾਂ ਇਹਦਾ ਇਹੀ ਫਰਕ ਹੈ। ਇੱਕ ਇਹ ਫਰਕ ਹੈਗਾ, ਉਦੋਂ ਸਾਡੀ ਇਕਜੁੱਟਤਾ ਸੀ। ਜਿਵੇਂ ਪੰਜਾਬ ਦੇ ਵਿੱਚ 12 ਜਥੇਬੰਦੀਆਂ ਦਾ ਇੱਕ ਗਰੁੱਪ ਬਣਿਆ ਹੋਇਆ ਸੀ, 13 ਦਾ ਇੱਕ ਬਣਿਆ ਹੋਇਆ ਸੀ। 13 ਗਰੁੱਪ ਹੈਗਾ ਸੀ ਰਾਜੇਵਾਲ ਸਾਹਿਬ ਨਾਲ, 12 ਹੈਗਾ ਸੀ ਸਾਡੇ ਨਾਲ। ਅਸੀਂ ਪਹਿਲਾਂ ਦੋਨੇ ਗਰੁੱਪ ਇਕੱਠੇ ਹੋਏ, ਆਪਦੇ ਮਤਭੇਦ ਪਾਸੇ ਕੱਢੇ, ਆਪਦੇ ਵਿਚਾਰ ਪਾਸੇ ਰੱਖੇ। ਬਾਅਦ ਦੇ ਮੋਗੇ ਮੀਟਿੰਗ ਹੋਈ, ਉੱਥੇ ਮੈਂ ਖੁਦ ਆਪ ਕਿਹਾ ਵੀ ਰਾਜੇਵਾਲ ਸਾਹਿਬ ਦੀ ਪ੍ਰਧਾਨਗੀ ਹੋਣੀ ਚਾਹੀਦੀ ਹੈ। ਇਹ ਲੱਗ ਜੇ ਪਤਾ ਵੀ ਇਕਤਾ ਹੋ ਗਈ, ਰਾਜੇਵਾਲ ਦੀ ਪ੍ਰਧਾਨਗੀ ਹੋਈ। ਅਸੀਂ ਆਪਦੇ ਸਾਰੇ ਵਿਚਾਰ ਛੱਡ ਕੇ ਅਸੀਂ ਇਹਦੀ ਸ਼ੁਰੂਆਤ ਕਰਤੀ। ਫਿਰ ਸਾਡੀਆਂ ਚੰਡੀਗੜ੍ਹ ਤੁਸੀਂ ਆਉਂਦੇ ਰਹੋ, ਕਈ ਪ੍ਰੈਸ ਕਾਨਫਰੰਸਾਂ ਹੋਈਆਂ, ਅਸੀਂ ਮੀਟਿੰਗਾਂ ਕਰੀਆਂ ਵੀ ਆਪਾਂ ਗਾਹਾਂ ਤਿਆਰੀ ਕਰਨੀ ਹੈ ਦਿੱਲੀ ਦੀ। ਉਹ ਹੌਲੀ ਹੌਲੀ ਕਰਦੇ ਸਾਡੀਆਂ ਮਤਲਬ 32 ਜਥੇਬੰਦੀਆਂ ਹੋ ਗਈਆਂ, ਚੱਲ ਪਏ। ਇੱਕ ਉਦੋਂ ਅਸੀਂ ਇਹ ਕਹਿ ਕੇ ਤੁਰੇ ਸੀਗੇ ਵੀ ਅਸੀਂ ਜਿੱਥੇ ਸਰਕਾਰ ਸਾਨੂੰ ਰੋਕੂਗੀ ਅਸੀਂ ਗਾਹਾਂ ਨਹੀਂ ਜਾਣਾ, ਬੈਠਾਂਗੇ।
ਸਰਕਾਰ ਨੇ ਮੇਰਾ ਖਿਆਲ ਇਸ ਗੱਲ ਤੋਂ ਭੋਲਾ ਕੰਮ ਰੱਖਿਆ, ਉਹਨੇ ਨਹੀਂ ਇੰਤਜ਼ਾਮ ਤਕੜੇ ਕਰੇ। ਠੀਕ ਹੈ, ਚਲੋ ਨਾਲ ਸਾਡੇ ਨੌਜਵਾਨ ਤੀਗੇ, ਸਾਰੇ ਲੋਕ ਤੀ ਪੰਜਾਬ ਦੇ, ਗਾਂ ਹਰਿਆਣੇ ਸਰਗਰਮ ਤੀਗੇ, ਕਈ ਥਾਂ ਤੇ ਹਰਿਆਣੇ ਵਾਲਿਆਂ ਨੇ ਉਹ ਜਿਹੜੇ ਬੈਰੀਅਰ ਸੀ ਉਹ ਚੱਕਤੇ, ਕਈ ਵਾਰ ਆਪਣੇ ਪੰਜਾਬ ਦੇ ਨੌਜਵਾਨਾਂ ਲਈ ਲੋਕਾਂ ਨੇ ਉਹ ਚੱਕਤੇ, ਤਾਂ ਅਸੀਂ ਦਿੱਲੀ ਪਹੁੰਚ ਗਏ। ਮੋਰਚਾ ਜਚ ਗਿਆ, ਵਧੀਆ ਚੱਲਿਆ। ਤੇ ਐਤਕੀ ਜਿਹੜਾ ਪਹਿਲਾਂ ਹੀ ਕਿਹਾ ਗਿਆ ਵੀ ਜੋ ਕੁਛ ਵੀ ਪੰਦਨ ਕਰ ਲਈਏ, ਮਤਲਬ ਵੀ ਅਸੀਂ ਤੋੜ ਕੇ ਜਾਵਾਂਗੇ, ਤੇ ਸਰਕਾਰ ਨੇ ਵੀ ਆਪਦੇ ਪੱਕੇ ਪ੍ਰਬੰਧ ਕਰ ਲਏ। ਉਹ ਕੰਧਾਂ ਕੱਢ ਦੇਣੀਆਂ, ਇੱਟਾਂ ਦੀਆਂ ਨਹੀਂ ਕੱਢੀਆਂ, ਸਗੋਂ ਬਾਜਰੀ ਦੀਆਂ ਕੱਢਦੀਆਂ, ਲੋਹੇ ਦੇ ਕਿੱਲ ਕੱਢ ਦੇਣੇ, ਉਹਨਾਂ ਨੇ ਵੀ ਆਪਦੀ ਮਜ਼ਬੂਤੀ ਕਰ ਲਈ। ਤੇ ਇੱਧਰੋਂ ਜਥੇਬੰਦੀਆਂ ਵੀ ਘੱਟ ਰਹਿ ਗਈਆਂ, ਸਾਰੀਆਂ ਜਥੇਬੰਦੀਆਂ ਤਾਂ ਹੈ ਨਹੀਂ। ਹੁਣ ਜਦੋਂ ਇਹ ਮੰਨੋਗੇ ਇਸ ਮੋਰਚੇ ਦੇ ਵਿੱਚ ਜਿਹੜੀਆਂ 32 ਜਥੇਬੰਦੀਆਂ ਚੋਂ ਸਿਰਫ 4 ਜਥੇਬੰਦੀਆਂ, ਡੱਲੇਵਾਲ ਸਾਹਿਬ, ਸਰਜੀਤ ਫੂਲ, ਸੰਘਾ, ਬਲਦੇਵ ਸਰ, ਪੁਰਾਣੀਆਂ ਚੋਂ ਜੇ ਆਪਾਂ ਕਰਦੇ 32 ਚੋਂ ਜਿਹੜੀਆਂ ਲੜਕੀਆਂ ਆਈਆਂ ਅੰਦੋਲਨ, ਉਹ ਚੋਂ 4 ਨੇ। ਹੁਣ ਕਿੱਥੇ 32, ਕਿੱਥੇ 4। ਫਿਰ ਇਹਨਾਂ ਨੇ ਬਿਆਨ ਦਿੱਤਾ ਵੱਡੀ ਪੱਧਰ ਵੀ 17 ਜਥੇਬੰਦੀਆਂ, 17 ਪੰਜਾਬ 'ਚ ਨਹੀਂ ਹੈਗੀਆਂ, ਕੁਛ ਹਰਿਆਣੇ ਦੀਆਂ ਨੇਗੀਆਂ, ਕੁਛ ਰਾਜਸਥਾਨ ਦੀਆਂ ਨੇ, ਕੁਛ ਯੂਪੀ ਦੀਆਂ ਨੇ, ਕੁਛ 2 ਬਾਹਰੋਂ ਹੋਣਗੀਆਂ। ਕਿੱਥੇ 17, ਕਿੱਥੇ 400, ਇਹ 3-4 ਗੱਲਾਂ ਦਾ ਫਰਕ ਹੈ। ਅੰਦੋਲਨ ਤੁਸੀਂ ਕਿਹਾ ਕਿ ਇਸ ਵਾਰ ਜਿਹੜਾ ਅੰਦੋਲਨ ਆ ਉਹਦਾ ਕਾਫੀ ਫਰਕ ਆ। ਜਿਹੜਾ ਪਹਿਲਾਂ ਵਾਲਾ ਅੰਦੋਲਨ ਸੀ ਉਹ ਸਾਰੀਆਂ ਜਥੇਬੰਦੀਆਂ ਨੇ ਇਕੱਠੇ ਹੋ ਕੇ ਲੜਿਆ। ਇਸ ਵਾਰ ਪੰਜਾਬ ਦੀਆਂ 4 ਜਥੇਬੰਦੀਆਂ ਅੰਦੋਲਨ ਲੜ ਰਹੀਆਂ ਨੇ, ਪਰ ਇਕੱਠ ਤਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਲੱਗ ਰਿਹਾ ਉੱਥੇ। ਨਹੀਂ, ਬਿਲਕੁਲ ਐਤਕੀ ਇਕੱਠ ਮੇਰੇ ਹਿਸਾਬ ਤੋਂ ਉਹ ਵੱਧ ਤੋਂ ਵੱਧ 15,000, ਘੱਟ ਤੋਂ ਘੱਟ 10,000, ਇਦੋਂ ਵੱਧ। ਉਦੋਂ ਗਿਆ ਜੇ ਸਾਰੇ ਭਾਰਤ ਦੇ ਵਿੱਚੋਂ ਲਾ ਦੀਏ, ਵਿੱਚ ਹਰਿਆਣਾ, ਵਿੱਚ ਰਾਜਸਥਾਨ, ਵਿੱਚ ਪੰਜਾਬ, ਵਿੱਚ ਦੂਜੀਆਂ ਸਟੇਟਾਂ, ਯੂਪੀ, ਉਦੋਂ ਲੱਖਾਂ ਦਾ ਗਿਆ ਸੀਗਾ ਪਹਿਲੀ ਵਾਰ। ਤੇ ਫਿਰ ਜਦੋਂ ਅਸੀਂ ਜੱਜ ਗਏ, ਫਿਰ ਤਾਂ ਉੱਥੇ ਲੱਖਾਂ ਦੀ ਗਿਣਤੀ ਕਹਿੰਦੇ ਇਕੱਠ ਰਹੇਗਾ। ਇਸ ਵਾਰ ਕਿਉਂ ਇੰਨੇ ਭੁਲੇਖੇ ਪੈ ਰਹੇ ਨੇ ਕਿ ਸਾਡੇ ਤੋਂ ਬਿਨਾਂ ਅੰਦੋਲਨ ਹੀ ਨਹੀਂ ਜਿੱਤਿਆ ਜਾਣਾ, ਸਾਡੇ ਤੋਂ ਬਿਨਾਂ ਦਿੱਲੀ ਨਹੀਂ ਪਹੁੰਚ ਸਕੇ, ਜਾਂ ਸਾਡੇ ਤੋਂ ਬਿਨਾਂ ਸਰਕਾਰ ਦੇ ਨਾਲ ਪੰਗੇ ਹੀ ਨਹੀਂ ਲਿਆ ਗਿਆ? ਨਹੀਂ, ਇਹ ਤਾਂ ਅਸੀਂ ਕਿਸੇ ਨੇ ਗੱਲ ਨਹੀਂ ਕਹੀ, ਕਿਸੇ ਦੀ ਲੀਡਰ ਨੇ ਸਾਡੇ। ਪ੍ਰੈਸ ਕਾਨਫਰੰਸ ਦੇ ਜ਼ਰੀਏ ਜਦੋਂ ਤੁਹਾਡੇ ਨਾਲ ਸਵਾਲ ਜਵਾਬ ਹੁੰਦੇ ਨੇ, ਪੱਤਰਕਾਰ ਸਵਾਲ ਜਵਾਬ ਕਰਦੇ ਨੇ, ਤਾਂ ਉਦੋਂ ਵੀ ਪ੍ਰੋਪਰ ਤਰੀਕੇ ਨਾਲ ਜਵਾਬ ਨਹੀਂ ਦਿੱਤੇ ਜਾਂਦੇ ਕਿਸਾਨ। ਨਹੀਂ, ਚਲੋ ਇੱਕ ਤਾਂ 2 ਗੱਲਾਂ ਹੁੰਦੀਆਂ, ਲੀਡਰਸ਼ਿਪ ਵੀ ਕਾਫੀ ਹੁੰਦੀ ਹੈ, ਪ੍ਰੈਸ ਵੀ ਬਹੁਤ ਜ਼ਿਆਦਾ ਹੁੰਦੀ ਹੈ। ਜਿਵੇਂ ਤੁਸੀਂ ਹੁਣ ਅੱਜ ਬਹਿ ਕੇ ਗੱਲ ਪੁੱਛ ਲਓਗੇ, ਉੱਥੇ ਸੰਭਵ ਵੀ ਨਹੀਂ ਹੈਗੀ। ਹਰ ਇੱਕ ਪੱਤਰਕਾਰ ਇਹ ਸੋਚਦਾ ਮੈਂ ਪੁੱਛ ਜਾਂ ਸਵਾਲ। ਮੈਂ ਕਹਿੰਦਾ ਸਾਡੇ ਤੁਸੀਂ ਲੀਡਰਾਂ ਨੂੰ ਪੜ੍ਹੇ ਲਿਖੇ ਜਾਂਦੇ ਹੁੰਦੇ ਹੋ, ਵੀ ਪ੍ਰੈਸ ਹੁੰਦੀ ਹੈ ਜੀ। ਤੁਸੀਂ ਵੀ ਜੇ ਪਹਿਲਾਂ ਆਪਦੀ ਇੱਕ ਮੀਟਿੰਗ ਕਰਕੇ ਆਓ, ਅਸੀਂ ਦੇਖੋ ਅਸੀਂ ਸਰਕਾਰ ਨਾਲ ਮੀਟਿੰਗਾਂ ਕਰੀਆਂ, ਉੱਥੇ ਮੇਰਾ ਖਿਆਲ 12 ਮੀਟਿੰਗਾਂ ਮੰਗੂ ਹੋਈਆਂ, ਸਾਡਾ ਤੈਅ ਕਰਿਆ ਸੀ ਵੀ 4 ਲੀਡਰ ਬੋਲਣਗੇ। ਲੀਡਰ ਸੀ ਬਦਲ ਜ਼ਰੂਰ ਦਿੰਦੇ ਸੀ ਵੀ ਐਤਕੀ ਆਹ 4 ਬੋਲਣਗੇ, ਦੂਜੇ ਦੀ ਤਾਕਤ ਨਹੀਂ ਸੀ ਵੀ ਉਹ ਬੋਲ ਜੇ। ਮੈਂ ਤੁਹਾਨੂੰ ਵੀ ਰਾਏ ਦੇਣੀ ਚਾਹੁੰਦਾ, ਜਿੰਨੀ ਪ੍ਰੈਸ ਤੁਸੀਂ ਬਾਹਰ ਖੜੇ ਤੁਸੀਂ ਰਾਏ ਕਰ ਲਓ ਵੀ ਆਹ 5 ਪੱਤਰਕਾਰ ਇਸ ਮੀਟਿੰਗ ਦੇ ਵਿੱਚ ਕਿਸਾਨਾਂ ਨੂੰ ਸਵਾਲ ਕਰਨਗੇ। ਇੱਕ ਨੇ ਸਵਾਲ ਕਰਤਾ, ਕਿਸਾਨਾਂ ਨੇ ਜਵਾਬ ਦਿੱਤਾ, ਦੂਜੇ ਸੁਣੀ ਗਏ, ਲਿਖੀ ਗਏ, ਦੂਜੇ ਨੇ ਸਵਾਲ ਕਰਤਾ, 5 ਜਾਣੇ ਸਵਾਲ ਕਰੋ ਸੀ ਇੱਕ ਵਾਰੀ। ਹੁਣ ਤੁਸੀਂ ਲੀਡਰ ਉੱਥੇ ਅਸੀਂ 10 ਬੈਠੇ ਆ ਜਿਹੜੇ ਮੂਹਰੇ ਜਵਾਬ ਦੇਣਾ ਗਿਆ, ਜਿਵੇਂ ਕਹਿੰਦੇ 11 ਕਬਾਹੇ ਤੇ ਅਸੀਂ ਇਸ ਗੱਲਬਾਤ 'ਚ। ਤੇ ਮੇਰੇ ਖਿਆਲ 'ਚ ਤੁਹਾਡਾ ਹੋਊ 100 ਪੱਤਰਕਾਰ ਮੇਰੇ ਹਿਸਾਬ ਜਿੰਨੀ ਸਾਰੀ ਪ੍ਰੈਸ ਇਕੱਠੀ ਹੋਈ ਸੀ, ਤੇ ਸਾਰੇ ਇੱਕ ਲਗਤ ਬੋਲੋਗੇ। ਮੈਨੂੰ ਤਾਂ ਇਹ ਲੱਗਦਾ ਤੁਹਾਡੀ ਸਿਆਣਪ ਵੀ ਰੁੱਝ ਜਾਂਦੀ ਹੈ, ਸਾਡੀ ਤਾਂ ਰੁੱਝਦੀ ਆ ਕਿਸਾਨ ਲੀਡਰਾਂ ਦੀ। ਮਤਲਬ ਜਿਹੜੀ ਪ੍ਰੈਸ ਹੈ, ਜੇ ਕਹਿ ਦਈਏ ਕਲਮ ਤਲਵਾਰ ਨਾਲ ਤਿੱਖੀ ਹੁੰਦੀ ਹੈ, ਜਿਹੜਾ ਬੜਾ ਵੱਡਾ ਕੰਮ ਕਰ ਜਾਂਦੀ ਹੈ। ਜੇ ਉਹ ਦਾ ਸੂਝ ਨਾਲ ਦਾ ਸਵਾਲ ਨਹੀਂ ਪੁੱਛਣਗੇ, ਮਤਲਬ ਉਹੀ ਜਿਵੇਂ ਆਮ ਜਟਕਾ ਰੌਲਾ ਪੈਂਦਾ ਰੌਲਾ ਪਾਉਣਗੇ ਉੱਤੋਂ ਦੀ, ਉਹ ਉੱਤੋਂ ਦੀ, ਫਿਰ ਲੀਡਰ ਕੀ ਜਵਾਬ ਦੇ ਦੂਗਾ? ਇੱਕ ਸਵਾਲ ਜਿਹੜਾ ਕਿ ਕਾਫੀ ਵਾਇਰਲ ਹੋ ਰਿਹਾ, ਇੱਕ ਕੁੜੀ ਨੇ ਪੁੱਛਿਆ ਸੀਗਾ ਸਵਾਲ, ਉਹ ਕਹਿੰਦੀ ਕਿ ਕੀ ਕਿਸਾਨ ਆਗੂਆਂ ਦੀ ਇਸ ਵਾਰ ਹੈਂਕੜਬਾਜੀ ਸਮਝੀਏ? ਕਿ ਕਿਸਾਨ ਜਿਹੜਾ SKM ਕਹਿ ਰਿਹਾ, ਅਸੀਂ ਪੋਲੀਟੀਕਲ ਧਿਰ ਦੇ ਵੱਲੋਂ ਵੀ ਉਹਨਾਂ ਨੇ ਚੋਣਾਂ ਲੜੀਆਂ ਨੇ, SKM ਨੇ, ਤੇ ਉਹ ਉਹਨਾਂ ਦੇ ਨਾਲ ਸੰਧੀ ਨਹੀਂ ਕਰਨ ਨੂੰ ਤਿਆਰ ਹੈਗਾ, ਜਿਹੜਾ ਗੈਰ ਰਾਜਨੀਤਿਕ ਧੜਾ ਗਾ। ਹੈਂਕੜਬਾਜੀ ਕਿਸੇ 'ਚ ਨਹੀਂ। ਮੇਰੀ ਗੱਲ ਸੁਣੋ, ਮੇਰਾ ਖਿਆਲ ਹੈ ਜਦੋਂ ਆਪਾਂ ਅੰਦੋਲਨ ਜਿੱਤ ਕੇ ਆਏ ਸੀਗੇ, ਆਉਣ ਸਾਰ ਇੱਕ ਫੋਰਮ ਤਾਂ ਪਹਿਲੇ ਸਾਡੇ ਚੱਲਦਾ। ਕੀ ਮੰਨਦੇ ਹੋ ਵੀ ਤੁਸੀਂ ਉਹ ਅੰਦੋਲਨ ਜਿੱਤ ਲਿਆ ਸੀ? ਹਾਂ, ਬਿਲਕੁਲ। ਮੈਂ ਜਿਵੇਂ ਅੱਜ ਵੀ MSP ਦੀ ਲੜਾਈ ਨਹੀਂ ਢਿੱਲੋਂ ਸਾਹਿਬ ਬੈਠੇ ਹੋਏ, ਮੈਨੂੰ ਜਵਾਬ ਦੇ ਦੇਣ ਦੇ। ਇੱਥੋਂ ਅਸੀਂ ਕਿੰਨੀਆਂ ਮੰਗਾਂ ਲੈ ਕੇ ਗਿਆ? ਤਿੰਨੇ ਕਾਲੇ ਕਾਨੂੰਨ, ਬਿਜਲੀ ਐਕਟ, ਪਰਾਲੀ ਐਕਟ। ਬਿਜਲੀ ਐਕਟ ਤਾਂ ਫਿਰ ਵੀ ਲਾਗੂ ਨਹੀਂ, ਬਿਲਕੁਲ ਨਹੀਂ। ਉਹਨਾਂ ਨੇ ਮੰਨ ਲਿਆ ਵੀ ਅਸੀਂ ਮਤਲਬ ਇਹਨੂੰ ਖਤਮ ਕਰ ਦਾਂਗੇ। ਮੇਰੀ ਗੱਲ ਸੁਣੋ, ਤਿੰਨੇ ਕਾਲੇ ਕਾਨੂੰਨ ਤੁਹਾਡੇ ਖਤਮ ਕਰੇ, ਉਹ ਮੰਗਾਂ ਤਾਂ ਉੱਥੇ ਜਾ ਕੇ ਜੁੜੀਆਂ। ਸਰਕਾਰੀ ਖਰੀਦ, ਵਡੇਪਾ ਪੈਨਸ਼ਨ, ਲਖੀਵੀਰ ਖੀਰੀ ਵਾਲਾ ਮਸਲਾ, ਸਮਝਣਾ ਗੱਲ। ਇਹ ਕਾਫੀ ਮੰਗਾਂ ਤਾਂ ਉੱਥੇ ਜਾ ਕੇ 10,000 ਰੁਪਈਆ ਪੈਨਸ਼ਨ ਵਡੇਪਾ, ਇਹ ਉੱਥੇ ਜੁੜ ਗਈਆਂ। ਮਤਲਬ ਕੁਛ ਬੰਦੇ ਚਾਹੁੰਦੇ ਸੀ ਵੀ ਇਹ ਅੰਦੋਲਨ ਦੀ ਫੂਕ ਨਿਕਲ ਜੇ ਇੱਥੇ,
ਮੈਂ ਜਿਹੜੀ ਗੱਲ ਸੁਣ ਕਰਨੀ ਚਾਹੁੰਦਾਗਾ ਵੀ ਉਹ ਕਹਿੰਦੇ ਸੀ ਵੀ ਤੁਸੀਂ ਲਾ ਲਓ ਵੀ 19 ਤਰੀਕ ਨੂੰ ਐਲਾਨ ਕਰਿਆ ਮੋਦੀ ਨੇ 11 ਨੂੰ ਉੱਠ ਜਾ 20 ਦਿਨ ਲੱਗੇ ਸਾਡੇ ਉਹਨੂੰ ਸੈੱਟ ਕਰਨ ਤੇ ਕੁਛ ਤਾਂ ਪ੍ਰੈਸ ਲੱਗੀ ਹੋਈ ਸੀ ਇਸ ਗੱਲ ਤੇ ਉਹਨੂੰ ਮੈਂ ਮੋਦੀ ਪ੍ਰੈਸ ਕਹਾਂ ਕੀ ਕਹਾਂ ਵੀ ਅੰਦੋਲਨ ਨੂੰ ਇੱਥੇ ਖਰਾਬ ਕੀਤਾ ਜਾਵੇ ਇੱਥੇ ਰਿਹਾ ਵੀ ਜਾਣਾ ਨਹੀਂ ਜੀ ਮੇਰੀ ਪ੍ਰੈਸ ਨੇ ਤੁਹਾਡਾ ਸਾਥ ਦਿੱਤਾ ਨਹੀਂ ਮੈਂ ਕੁਛ ਪ੍ਰੈਸ ਕਿਹਾ ਜੀ ਮੈਂ ਕੁਛ ਪ੍ਰੈਸ ਜਿਹੜੀ ਪ੍ਰੈਸ ਨੇ ਤੁਹਾਡਾ ਸਾਥ ਦਿੱਤਾ ਉਹਨਾਂ ਦਾ ਤੁਸੀਂ ਕਿੰਨਾ ਕੁ ਸਾਥ ਦਿੱਤਾ ਕਿਉਂਕਿ ਕਾਫੀ ਪੱਤਰਕਾਰਾਂ ਨੂੰ NIA ਦੇ ਨੋਟਿਸ ਆਏ ਕਾਫੀ ਪੱਤਰਕਾਰਾਂ ਨੂੰ ਜੁਰਮਾਨੇ ਭਰਨੇ ਪਏ ਨੇ ਉਹਨਾਂ ਦਾ ਤੁਸੀਂ ਕਿੰਨਾ ਕੁ ਸਾਥ ਦਿੱਤਾ ਜਥੇਬੰਦੀਆਂ ਮੇਰੀ ਗੱਲ ਸੁਣੋ ਆ ਸਾਡਾ ਨੌਜਵਾਨ ਗਿਆ ਸ਼ਹੀਦ ਹੋ ਗਿਆ ਜਾਣ ਗਏ ਤੁਹਾਡੀ ਜਾਨ ਤਾਂ ਨਹੀਂ ਗਈ ਕੀ ਹੋ ਗਿਆ ਜੀ ਤੁਹਾਡੇ ਤੇ ਇੱਕ ਪਰਚਾ ਦਰਜ ਹੋ ਗਿਆ ਲਖੀਮਪੁਰ ਖੀਰੀ 'ਚ ਇੱਕ ਪੱਤਰਕਾਰ ਦੀ ਡੈਥ ਹੋਈ ਹੈ ਨਹੀਂ ਮੇਰੀ ਗੱਲ ਤਾਂ ਸੁਣੋ ਵੀ ਮੇਰਾ ਮਤਲਬ ਕਿ ਜੇ ਪੱਤਰਕਾਰ ਦੀ ਜਾਨ ਜਾਂਦੀ ਆ ਫੇਰ ਹੀ ਸਾਥ ਦਿਓਗੇ ਨਹੀਂ ਮੇਰਾ ਕਹਿਣ ਦਾ ਮਤਲਬ ਉਸ ਤੇ ਜਾਨਾਂ ਜਾਂਦੀਆਂ ਹੁੰਦੀਆਂ ਸਰ ਜਾਂਦੀਆਂ ਜਦੋਂ ਲੜਾਈ ਲੜਾਂਗੇ ਜੰਗ ਲੜਾਂਗੇ ਉਹ ਤਾਂ ਜਾਨਾਂ ਜਾਂਦੀਆਂ ਜਿਹੜੀ ਮੈਂ ਤੁਹਾਨੂੰ ਗੱਲ ਕਹਿਣਾ ਵੀ ਹੈਂਕੜ ਬਾਜੀ ਅਸੀਂ ਆਏ ਆਪਣਾ ਕੀ ਹੈ ਆਪਣਾ ਗ੍ਰਾਹਾਂ ਸਾਹਿਬ ਅੱਡ ਲੜ ਰਹੀ ਸੀ ਪਹਿਲਾਂ ਵੀ ਧਨੇਰ ਤੇ ਪੰਨੂ ਅੱਡ ਲੜ ਰਹੇ ਸੀਗੇ ਠੀਕ ਹੈ ਨਾ ਗੱਲ ਅਸੀਂ ਇਲੈਕਸ਼ਨ ਚਲੇ ਗਏ ਕੁਛ ਇਲੈਕਸ਼ਨ ਤੋਂ ਡੱਲੇਵਾਲ ਸਾਹਿਬ ਬਾਹਰ ਰਹਿ ਗਿਆ ਅਸੀਂ ਫੇਰ ਕੋਸ਼ਟ ਕੀਤੀ ਸਾਰਾ ਨੂੰ ਹਿੰਮਤ ਜ਼ਿਆਦਾ ਰਾਜਲ ਨੇ ਕਰੀ ਆਪਣਾ ਕੀ ਸੀਗਾ ਇੱਕ ਖੇਤੀਬਾੜੀ ਹਾਰ ਕਹਿ ਦਈਏ ਉਹਦਾ ਨਾਂ ਸੀਗਾ ਉਹਦੀ ਮੌਤ ਉਹਦਾ ਭੋਗ ਪਾਇਆ ਸੀ ਉਹਨੇ ਉੱਥੇ ਭੋਗ ਤੇ ਮੈਨੂੰ ਵੀ ਸੱਦ ਲਿਆ ਅਸੀਂ 11 ਜਥੇਬੰਦੀਆਂ ਬਾਗੀਆਂ ਰਾਜਲ ਨੇ ਇੱਕ ਗੱਲ ਕਹੀ ਸੀ ਵੀ ਆਪਾਂ ਨੂੰ ਇਕਤਾ ਕਰਨੀ ਚਾਹੀਦੀ ਹੈ ਜੇ ਕਿਸੇ ਤੋਂ ਫਰਕ ਰਹਿ ਗਿਆ ਉਹ ਬੰਦਾ ਫੀਲ ਕਰ ਲੇ ਵੀ ਮੈਥੋਂ ਫਰਕ ਹੋ ਗਿਆ ਮੈਂ ਫੀਲ ਕਰਦਾ ਤੇ ਜਦੋਂ ਮੈਨੂੰ ਬੋਲਣ ਦਾ ਟਾਈਮ ਮਿਲਿਆ ਮੈਂ ਕਿਹਾ ਵੀ ਰਾਜਲ ਸਾਹਿਬ ਤੋਂ ਬਹੁਤ ਵਧੀਆ ਗੱਲ ਕਰੀ ਜਿਹੜਾ ਬੰਦਾ ਏਕਤਾ ਤੋਂ ਭੱਜੂਗਾ ਉਹ ਕਿਸਾਨਾਂ ਦਾ ਗੁਜ਼ਾਰ ਹੋਊਗਾ ਮੈਂ ਉੱਥੇ ਇੰਨੀ ਗੱਲ ਕਹਿ ਕੇ ਤੇ ਨਾਲ ਹੀ ਮੈਂ ਰਾਜਲ ਨੂੰ ਬੇਨਤੀ ਕੀਤੀ ਵੀ ਤੂੰ ਮੀਟਿੰਗ ਸੱਦ ਲੈ ਤੁਸੀਂ ਕਦੋਂ ਏਕਤਾ ਕੀਤੀ ਹੁਣ ਸੁਣ ਲਓ ਨਾ ਮੇਰੀ ਗੱਲ ਤਾਂ ਸੁਣ ਲਓ ਵੀ ਸਾਰੇ ਮੈਨੂੰ ਜਵਾਬ ਤਾਂ ਦੇ ਦੇਣ ਤਾਂ ਰਾਜਲ ਨੇ 18 ਦੀ ਮੀਟਿੰਗ ਸੱਦ ਲਈ 18 'ਚ ਕੋਈ ਸਾਡਾ ਫਰਕ ਪੈ ਗਿਆ ਮੀਟਿੰਗ ਜਾਣ 'ਚ ਉੱਚ ਕੀਤਾ ਨਹੀਂ ਸਾਡੀ ਦੂਜੀ ਵਾਰ ਅਸੀਂ ਮੀਟਿੰਗ ਸੱਦ ਕੇ ਵੀ ਇਹਦਾ ਹੱਲ ਕਿਵੇਂ ਕਰੀਏ ਏਕਤਾ ਕਰਨੀ ਲਾਜ਼ਮੀ ਹੈ ਅਸੀਂ 3 ਕਮੇਟੀਆਂ ਬਣਾਈਆਂ 5 ਮੈਂਬਰੀ ਕਮੇਟੀ ਜਿਹੜੀ ਰਾਜਾਂ ਨਾਲ ਗੱਲ ਨਹੀਂ ਉਹਦੇ ਵਿੱਚ ਮੈਂ ਵੀ ਸੀਗਾ ਤੇ ਇੱਕ ਕਮੇਟੀ ਭਨੇਰ ਨਾਲ ਗੱਲ ਕਰਨੀ ਸੀ ਇੱਕ ਡੱਲੇਵਾਲ ਸਾਹਿਬ ਨਾਲ ਕਰਨੀ ਰਾਜਾਂ ਨਾਲ ਮੈਂ 3-4 ਮੀਟਿੰਗਾਂ ਮੈਂ ਖੁਦ ਆਪ ਗਿਆ 3 ਕਮੇਟੀਆਂ ਹੋਈਆਂ ਰਾਜਾ ਸਾਹਿਬ ਤਾਂ ਆ ਗਈ ਹੋ ਗਈ ਇੱਕ ਤਾਂ ਫਿਰ ਅਸੀਂ ਭਨੇਰ ਕੋਲੇ ਗਈ ਸਾਡੀ ਕਮੇਟੀ ਉਹਨੇ ਇੱਕ ਗਿੱਦੜ ਚਿੱਠਾ ਲਿਖਤਾ ਜੀ ਪਹਿਲਾਂ ਤੁਸੀਂ ਸ਼ਰਤਾਂ ਮੰਨੋ ਸਾਡੀਆਂ ਮਤਲਬ ਕੀ ਸੀ ਚੱਲ ਸ਼ਰਤਾਂ ਵੀ ਕੁਝ ਵੀ ਹੋਣ ਅਸੀਂ ਕਹੇ ਵੀ ਦਿੱਲੀ ਵਾਲਾ ਕੰਮ ਦਿੱਲੀ ਰਹਿ ਗਿਆ ਹੁਣ ਦੁਬਾਰਾ ਏਕਤਾ ਕਰ ਕੋਈ ਕਿਸੇ ਦੀ ਨਾ ਅਸੀਂ ਤੁਹਾਨੂੰ ਸ਼ਰਤ ਮਨਾਈਏ ਨਾ ਅਸੀਂ ਮੰਨੀਏ ਅਸੀਂ ਜਵਾਬ ਦਿੱਤਾ ਡੱਲੇਵਾਲ ਕਹਿੰਦਾ ਮੈਂ ਤਾਂ ਗੱਲ ਹੀ ਨਹੀਂ ਕਰਨੀ ਏਕਤਾ ਨਾ ਹੋਣ ਦਾ ਜ਼ਿੰਮੇਦਾਰ ਬੰਦਾ ਕੌਣ ਹੈ ਮੈਂ ਪ੍ਰੈਸ ਨੂੰ ਬੇਨਤੀ ਕਰਦਾ ਵੀ ਕਿਹੜਾ ਬੰਦਾ ਏਕਤਾ ਨਹੀਂ ਚਾਹੁੰਦਾ ਬਰਨਾਲੇ ਦੇ ਵਿੱਚ ਵੱਡਾ ਇਕੱਠ ਹੋਇਆ ਭਨੇਰ ਨੇ ਇਹ ਗੱਲ ਕਹੀ ਵੀ ਜੇ ਏਕਤਾ ਵਾਸਤੇ ਹੱਥ ਬੰਨਣੇ ਪੈ ਗਏ ਮੈਂ ਹੱਥ ਵੀ ਮੰਨੂਗਾ ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ ਰੂਦੂ ਸਿੰਘ ਵੀ ਕਹਿੰਦਾ ਵੀ ਹੱਥ ਬੰਨਣੇ ਪੈ ਗਏ ਹੱਥ ਮੰਨਾਂਗੇ ਫਿਰ ਬੰਨ ਲਓ ਸੁਣ ਲਓ ਮੇਰੀ ਗੱਲ ਤੂੰ ਹੁਣ ਮੈਨੂੰ ਗੱਲ ਕਰ ਰਿਹਾ ਵੀ ਏਕਤਾ ਉਹਦੇ ਡੱਲੇਵਾਲ ਨੇ ਕੀ ਕਿਹਾ 5 ਵਾਰੀ ਲੋਕਾਂ ਦੇ ਹੱਥ ਖੜੇ ਕਰਾਏ ਬੋਲੋ ਰਾਜਨੀਤਿਕ ਲੋਕਾਂ ਨੂੰ ਲੈ ਕੇ ਜਾਣਾ ਕਿ ਨਹੀਂ ਹੁਣ ਜਦੋਂ ਲੀਡਰ ਨਹੀਂ ਕਹਿ ਦੂਗਾ ਲੋਕ ਤਾਂ ਮਗਰ ਨਹੀਂ ਕਹਿਣਗੇ ਫਿਰ ਦੋਸ਼ੀ ਕੌਣ ਹੈ ਇਸ ਗੱਲ ਦਾ ਵੀ ਜਿਹੜਾ ਏਕਤਾ ਨਹੀਂ ਹੋਣ ਦਿੰਦਾ ਅਸੀਂ ਤਾਂ ਤਿਆਰ ਸੀ ਜਦੋਂ ਪਹਿਲਾਂ ਵਾਲਾ ਅੰਦੋਲਨ ਲੜਿਆ ਉਦੋਂ ਤੁਸੀਂ ਕਿਹਾ ਕਿ ਰਾਜਨੀਤਿਕ ਬੰਦਾ ਇੱਥੇ ਨਹੀਂ ਆਊਗਾ ਬਿਲਕੁਲ ਰਵਨੀਤ ਸਿੰਘ ਬਿੱਟੂ ਤੁਹਾਡੇ ਉੱਥੇ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਗਏ ਉਹਨਾਂ ਦਾ ਤੁਸੀਂ ਵਿਰੋਧ ਕਰਿਆ ਉਹਨਾਂ ਦੇ ਨਾਲ ਕੁਲਵੀਰ ਸਿੰਘ ਜੀ ਗਏ ਉਹਨਾਂ ਦਾ ਵੀ ਵਿਰੋਧ ਕਰਿਆ ਜਿਹੜਾ ਰਾਜਨੀਤਿਕ ਲੀਡਰ ਪਹਿਲਾਂ ਵਾਲੇ ਅੰਦੋਲਨ ਦੇ ਵਿੱਚ ਗਿਆ ਤੁਸੀਂ ਉਹਨਾਂ ਦਾ ਵਿਰੋਧ ਕਰਿਆ ਫਿਰ ਹੁਣ ਕਿਉਂ ਰਾਜਨੀਤਿਕ ਲੀਡਰ ਤੁਸੀਂ ਇਸ ਅੰਦੋਲਨ ਦਾ ਹਿੱਸਾ ਬਣਨਾ ਖੜ ਜਾ ਮੇਰੀ ਗੱਲ ਤਾਂ ਸੁਣੋ ਮੈਂ ਕਹਿੰਦਾ ਸੀ ਕਿਹਾ ਵੀ ਕਿਸੇ ਰਾਜਨੀਤਿਕ ਬੰਦੇ ਨੂੰ ਬੋਲਣ ਨਹੀਂ ਦੇਵਾਂਗੇ ਢਿੱਲੋਂ ਬਿਲਕੁਲ ਕਰਿਆ ਬੋਲਣ ਵੀ ਨਹੀਂ ਦਿੱਤਾ ਸੁਣ ਲੈ ਮੇਰੀ ਗੱਲ ਡੱਲੇਵਾਲ ਕਹਿੰਦਾ ਵੀ ਰਾਜਨੀਤਿਕ ਲਿਜਾਣੇ ਕਿ ਨਹੀਂ ਲਿਜਾਣੇ ਤਾਂ ਇਹਨੇ ਲੱਖਾ ਕੇ ਬੋਲਣ ਦਿੱਤਾ ਉਹ ਵੀ ਉਹਨੇ ਸਾਡੇ ਨਾਲ ਇਲੈਕਸ਼ਨ ਲੜੀ ਹੈ ਮਾਤਲ ਲੱਖੇ ਸਿਧਾਣੇ ਨੇ ਅਸੀਂ ਟਿਕਟ ਦਿੱਤੀ ਲੈ ਲਓ ਯਾਦ ਕਹਿ ਦੋ ਸਾਤੋਂ ਬਾਹਰ ਕੋਈ ਲੜ ਲਿਆ ਉਹ ਲੜੀ ਹੈ ਲੱਖਾ ਤਾਂ ਇਸ ਚੀਜ਼ ਨੂੰ ਮੰਨਦੇ ਨਹੀਂ ਕਹਿੰਦਾ ਮੈਂ SSM ਦਾ ਹਿੱਸਾ ਹੀ ਹੈ ਨਹੀਂ ਜਾਂ ਨਾ ਸਾਡਾ ਹਿੱਸਾ ਨਾ ਹੋਵੇ ਕਿ ਫਿਰ ਸਾਡੇ ਹਿੱਸੇ ਵਾਲੇ ਜਿਹੜੇ ਰਾਜਨੀਤਿਕ ਉਹ ਨਹੀਂ ਉੱਥੇ ਡੱਲੇਵਾਲ ਸੱਦਣੇ ਤੇ ਉਹ ਲੱਖਾ ਇਲੈਕਸ਼ਨ ਦਾ ਲੜੀ ਹੈ ਨਾ ਉਹਨੂੰ ਕਿਉਂ ਬੋਲਣ ਦਿੱਤਾ ਮਤਲਬ ਉਹ ਸਾਰੀ ਮੈਂ ਕਹਿੰਦਾ ਅਗਵਾਈ ਕਰ ਰਿਹਾ ਅੰਦੋਲਨ ਦੀ ਇਸ ਵਕਤ ਨਾਲ ਰਹਿੰਦਾ ਲੱਖੇ ਦਾ ਵੀ ਵਿਰੋਧ ਹੋਇਆ ਨਹੀਂ ਮੈਂ ਤਾਂ ਰੱਲਿਆ ਤੇ ਸਵਾਲ ਹੈ ਮੇਰਾ ਵਿਰੋਧ ਤਾਂ ਨੌਜਵਾਨ ਥੱਲੇ ਕਰਦਾ ਉਹ ਅੱਡ ਗੱਲ ਹੁੰਦੀ ਹੈ ਵੀ ਉਹ ਕਿਉਂ ਬੋਲਿਆ ਏਕਤਾ ਦਾ ਜੇ ਭਗੌੜਾ ਹੈ ਮੈਨੂੰ ਕਹਿਣਾ ਪਊਗਾ ਡੱਲੇ ਵਾਲਾ ਅਸੀਂ ਭਗੌੜੇ ਨਹੀਂ ਹੈਗੇ ਅਸੀਂ ਹੁਣ ਵੀ ਏਕਤਾ ਚਾਹੁੰਦੇ ਹਾਂ ਏਕਤਾ ਮੈਂ ਫਿਰ ਐਤਕੀ ਵਾਲੀ ਮੀਟਿੰਗ 'ਚ ਮੈਂ ਪੂਰਾ ਮੱਥ ਕੇ ਗਿਆ ਮੈਨੂੰ ਬੜੀ ਵੱਡੀ ਚਿੰਤਾ ਵੀ ਵੱਡਾ ਅੰਦੋਲਨ ਚੱਲ ਪਿਆ ਜੇ ਏਕਤਾ ਨਹੀਂ ਹੁੰਦੀ ਅੰਦੋਲਨ ਨਹੀਂ ਜਿੱਤ ਸਕਦੇ ਮੈਂ ਸਮਝ ਪੂਰੀ ਕਰਕੇ ਗੱਲ ਮੈਂ ਕਰਕੇ ਗੱਡੀ ਜਿਹੜੇ ਛੋਟਾ ਭਾਈ ਮੈਨੂੰ ਕਹਿੰਦਾ ਕੀ ਮੱਥ ਕੇ ਆਇਆ ਮੈਂ ਕਿਹਾ ਮੈਂ ਇੱਕ ਗੱਲ ਮੱਥ ਕੇ ਆਇਆ ਜੀ ਕਮੇਟੀ ਬਣ ਗਈ ਕਮੇਟੀ ਏਕਤਾ ਕਰ ਲੂਗੀ ਏਕਤਾ ਕਰਕੇ ਉਹ ਅੰਦੋਲਨ ਚੱਲੀ ਜਾਊ ਅੰਦੋਲਨ ਕੋਈ ਹਟਾਉਣਾ ਨਹੀਂ ਕਿਉਂ ਜੇ ਇੱਕ ਅੰਦੋਲਨ ਸਾਡਾ ਵਿੱਢਿਆ ਸੀ ਥੋੜ੍ਹੀ ਵੀ ਥੱਲੇ ਲਾਉਣਾ ਬੰਦਾ ਅੰਦੋਲਨ ਪਿੱਛੇ ਹਟਾਉਣਾਗਾ ਤਾਂ ਕਹਿੰਦਾ ਵੀ ਕੀ ਕਹੇਗਾ ਮੈਂ ਕਮੇਟੀ 'ਤੇ ਜ਼ੋਰ ਦਿਓ ਜੋ ਮੇਰੀ ਵਾਰੀ ਆਈ ਮੈਂ 30 ਬੰਦਿਆਂ ਬਾਅਦ ਬੋਲਿਆ ਮੰਨਦੀ ਹੈ ਸਾਡੇ ਆਗੂਆਂ ਦਾ ਕਹਿੰਦੇ ਰੂਲ ਸਿੰਘ ਤੂੰ ਦੱਸ ਮੈਂ ਕੁਛ ਨਹੀਂ ਕਹਿਣਾ ਵੀ ਕੀ ਕਰਨਾ
ਮੈਂ ਕਮੇਟੀ ਦੇ ਹੱਕ 'ਚ ਸੀਨੀਅਰ ਲੀਡਰਾਂ ਦੀ ਕਮੇਟੀ ਬਣਾ ਦਿਓ ਤੇ ਜਾ ਕੇ ਡੱਲਿਆਂ ਨਾਲ ਗੱਲ ਕਰਨ, ਡੱਲਿਆਂ ਗੱਲ ਕਰਕੇ ਫਿਰ ਆਪਾਂ 2 ਮੀਟਿੰਗਾਂ ਸੱਦੀਏ, ਦੋਨੋਂ ਚੱਲਦਾ ਰਹੂ। ਜੇ ਆਪਣਾ ਇਹ ਫੈਸਲਾ ਹੋ ਜਾਂਦਾ ਹੈ ਵੀ ਸਾਰੇ ਜਿਹੜੇ ਕਿਤੇ ਰਸਤੇ ਘੇਰਨੇ ਨੇ ਇਸ ਨੂੰ ਘੇਰ ਲਾ ਕੇ ਕੋਈ ਫਰਕ ਨਹੀਂ ਪੈਂਦਾ, ਸਾਰੇ ਸਰਬਸੰਮਤੀ ਹੋ ਗਈ ਉਸ ਗੱਲ ਤੇ, ਕਮੇਟੀ ਬਣ ਗਈ। ਕਮੇਟੀ ਦੇ ਵਿੱਚ ਸੀਨੀਅਰ ਲੀਡਰ 6 ਸੀ ਪਾਤੇ। ਹੁਣ ਇੱਕ ਤਾਂ ਉਹਨਾਂ ਨੇ ਸਾਡੀ ਲੀਡਰਾਂ ਨੇ ਗੱਲ ਕਰਨੀ ਹੈ ਵੀ ਕਿੰਨਾ ਛੇਤੀ ਕਰ ਸਕਦੇ, ਇੱਕ ਮੈਂ ਤੁਹਾਡੇ ਰਾਹੀਂ ਵੀ ਕਹਿਣਾ 5 ਮੈਂਬਰੀ ਕਮੇਟੀ ਡੱਲੇਵਾਲ ਸਾਹਿਬ ਨੇ ਵੀ ਬਣਾਈ ਹੋਈ ਹੈ ਗੱਲਬਾਤ ਵਾਸਤੇ। ਉਹ ਡੱਲੇਵਾਲ ਉਹਨਾਂ ਨੂੰ ਆਦੀ 5 ਮੈਂਬਰੀ ਕਮੇਟੀ ਕਹਿੰਦੇ 5-6 ਉਹਨਾਂ ਨੇ ਮਰ ਜਾ ਕੇ ਉਹਨਾਂ ਨਾਲ ਗੱਲ ਕਰ ਲਓ ਤਾਂ ਇੱਕ ਤਾਂ ਹੋ ਸਕਦੀ ਹੈਗੀ। ਇਹੀ ਜਦੋਂ ਮੁੰਡੇ ਦੀ ਡੈਥ ਹੁੰਦੀ ਆ, ਮੁੰਡਾ ਅੱਜ ਸ਼ੁਭਕਰਮਨ ਜਿਹੜਾ ਕਿ ਬੱਲੋ ਦਾ ਹੈਗਾ, ਤੁਹਾਡੇ ਇਲਾਕੇ ਦਾ ਹੈਗਾ ਉਹ ਮੁੰਡਾ, ਉਹ ਅੱਜ 5 ਦਿਨ ਹੋ ਗਿਆ ਪੋਸਟਮਾਰਟਮ ਨਹੀਂ ਹੋ ਰਿਹਾ ਉਹਦਾ, ਉਸ ਨੂੰ ਲੈ ਕੇ ਤੁਹਾਡੀ ਕੀ ਵਿਚਾਰ ਆ, ਤੁਹਾਡਾ ਕੀ ਸਟੈਂਡ ਆ ਉਸ ਡੈਥ ਦੇ ਉੱਪਰ ਜਿਹੜਾ ਮੁੰਡਾ ਉੱਥੇ ਲੜਦਾ ਸ਼ਹੀਦ ਹੋ ਗਿਆ? ਮੇਰਾ ਖਿਆਲ ਹੈ ਮੈਂ ਭਗਵੰਤ ਨੇ, ਮੁੱਖ ਮੰਤਰੀ ਨੇ ਇਸ ਅੰਦੋਲਨ ਦੇ ਵਿੱਚ ਵਿਚੋਲਗੀ ਕਰੀ ਹੈ। ਇੱਕ ਤਾਂ ਵਿਚੋਲਗੀ ਉਹਨੇ ਇਹ ਤਰੀਕੇ ਦੀ ਕਰਦਾ ਹੋਵੇ ਵੀ ਕਿਸਾਨਾਂ ਦੀਆਂ ਮੰਗਾਂ ਮੰਨੀ ਹੋ ਜਾਣ, ਇੱਕ ਵਿਚੋਲਗੀ ਸ਼ਾਇਦ ਐ ਕਰੀ ਜਾਂਦਾ ਵੀ ਕਿਸਾਨਾਂ ਨੂੰ ਕਟਾ ਕੇ ਲਿਆਵਾਂ ਸੈਂਟਰ ਸਰਕਾਰ ਤੋਂ, ਵੀ ਮੇਰੇ ਸਿਰ ਗੱਲ ਨਾ ਲੱਗੇ ਉੱਥੇ ਕੁੱਟੇ ਜਾਣ। ਮੇਰਾ ਖਿਆਲ ਹੈ ਭਗਵੰਤ ਪੰਜਾਬ ਦਾ ਮੁੱਖ ਮੰਤਰੀ ਇਹ ਰਣਨੀਤੀ ਕਰੇ। ਉਹਨੇ ਉਹਦੀ ਐਲਾਨ ਕਰਤਾ ਸੀ, ਕਹਿੰਦਾ ਮੈਂ ਪਰਚਾ ਦਰਜ ਕਰੂੰ, ਫਿਰ ਡੇਰ ਕਿਉਂ ਕਰੀਏ? ਮਤਲਬ ਮੁੱਖ ਮੰਤਰੀ ਪਰਚਾ ਦਰਜ ਕਰਾ ਸਕਦਾ ਹੈਗਾ, ਠੀਕ ਹੈ। ਅਸੀਂ ਤਾਂ ਕੋਈ ਜਾ ਕੇ ਸਿੱਧਾ ਸਾਡੇ ਤੋਂ ਪਾਵਰ ਨਹੀਂ ਕੋਈ, ਅਸੀਂ ਪਰਚਾ ਦਰਜ ਕਰ ਦਾਂਗੇ, ਤਾਂ ਮੁੱਖ ਮੰਤਰੀ ਕਿਉਂ ਨਹੀਂ ਪਰਚਾ ਦਰਜ ਕਰਾਉਂਦਾ? ਮੈਂ ਪੁੱਛਣਾ ਚਾਹੁੰਦਾ ਉਹਨੂੰ, ਮਤਲਬ ਕਰਦਾ ਵੀ ਕਰਾਵੇ ਕਿ ਵੀ ਕਰੋ ਪਰਚਾ ਦਰਜ, ਪਰਚਾ ਹੋ ਜੇ ਨਾ ਉਹ ਨਾ ਗ੍ਰਹਿ ਬਣਾ ਸ਼ਾਹ ਨੂੰ ਫੜ ਸਕਦਾ ਕੋਈ, ਨਾ ਹਰਿਆਣੇ ਦੇ ਮੁੱਖ ਮੰਤਰੀ ਨੂੰ ਫੜ ਸਕਦਾ, ਨਾ ਉਹਨਾਂ ਦਾ ਜਿਹੜਾ ਸਟੇਟ ਦਾ ਗ੍ਰਹਿ ਮੰਤਰੀ ਉਹਨੂੰ ਫੜ ਸਕਦਾ। ਪਰ ਜਿਹੜੇ ਜਿੱਦੇ ਮੇਰੇ ਪੁੱਤ ਕੁਰਸੀ ਤੇ ਨਾ ਹੋਏ, ਵਿਰੋਧੀ ਧਿਰ ਹੋਈ, ਉਹਦੇ ਸਿੱਖਾਂ ਦੇ ਮਗਰ ਹੋਣਗੇ ਜਾਂ ਭਗਵੰਤ ਪਰਚਾ ਦਰਜ ਕਰ। ਤੁਸੀਂ ਕੀ ਚਾਹੁੰਦੇ ਹੋ ਵੀ ਪੁਲਿਸ ਵਰਸਜ ਪੁਲਿਸ ਹੋ ਜੇ? ਪੁਲਿਸ ਕਿਵੇਂ? ਕਿਉਂਕਿ ਪਰਚਾ ਦਰਜ ਹੋਵੇ, ਪਰਚਾ ਦਰਜ ਹੋਊਗਾ। ਅਸੀਂ ਪੁਲਿਸ ਤੇ ਨਹੀਂ ਕਰਾਉਂਦੇ, ਮੇਰੀ ਗੱਲ ਤਾਂ ਹੁਣ ਅਸੀਂ ਪੁਲਿਸ ਤੇ ਪਰਚਾ ਨਹੀਂ ਦਰੂਗੇ। ਅਸੀਂ ਤਾਂ ਗ੍ਰਹਿ ਮੰਤਰੀ ਪੁਲਿਸ ਦਾ ਫੌਜ ਦਾ ਮਾਲਕ ਹੁੰਦਾ, ਚਾਹੇ ਉਹ ਸਟੇਟ ਦਾ ਹੋਵੇ ਚਾਹੇ ਉਹ ਸੈਂਟਰ ਦਾ ਹੋਵੇ। ਅਸੀਂ ਕਿਸੇ ਪੁਲਿਸ ਵਾਲੇ ਉਹਦਾ ਹੁਕਮ ਨਾਲ ਗੋਲੀ ਚਲਾਈ ਹੋਊ, ਜੇ ਚਲਾਈ ਹੋਊਗੀ, ਮੇਰਾ ਜਿੱਥੋਂ ਤੱਕ ਮੈਂ ਗੱਲ ਕਹਿਣਾਗਾ ਜਿਹੜਾ ਮਤਲਬ ਸਾਡਾ ਕੰਮ ਵਾਲਾ ਬੰਦਾ, ਅਜੇ ਤੱਕ ਤਾਂ ਪੋਸਟਮਾਰਟਮ ਹੀ ਨਹੀਂ ਹੋਇਆ, ਤੁਸੀਂ ਕਿਵੇਂ ਸ਼ੋਅ ਕਰ ਸਕਦੇ ਗੋਲੀ ਲੱਗ ਕੇ ਬੰਦਾ? ਜੇ ਉਹ ਪਰਚਾ ਦਰਜ ਕਰਦੇ ਮੁੱਖ ਮੰਤਰੀ ਹੋ ਜੂਗਾ ਉਸ ਦੀ। ਜੇ ਉਹਨੇ ਕਰੋੜ ਰੁਪਈਏ ਦਾ ਵੀ ਐਲਾਨ ਕਰਤਾ, ਮੈਂ ਕਿਹਾ ਵੀ ਚੰਗੀ ਗੱਲ ਹੈ, ਚੱਲ ਪਰਿਵਾਰ ਨੂੰ ਸਹਾਇਤਾ ਤਾਂ ਮਿਲੀ, ਬੱਚੇ ਰੋਟੀ ਖਾਂਦੇ ਰਹਿ ਜਾਣਗੇ, ਭੈਣਾਂ ਬਹਿਆਂ ਜਾਣਗੀਆਂ। ਜੇ ਮੁੱਖ ਮੰਤਰੀ ਪਰਚਾ ਦਰਜ ਕਰਵਾ ਦੇ ਤਾਂ ਮਸਲਾ ਹੱਲ ਹੋ ਗਿਆ। ਕਿ ਉਹ ਤਾਂ ਕਿਤੇ ਇਹ ਤਾਂ ਨਹੀਂ ਹੈਗਾ ਵੀ ਇਸ ਵਾਰ ਗਾਤਰਿਆਂ ਵਾਲੇ ਅਗਵਾਈ ਕਰ ਰਹੇ ਆ, ਕਾਮਰੇਡ ਵਰਸਸ ਸਿੱਖ ਵਾਲਾ ਮੁੱਦਾ ਜਿਹੜਾ ਚੱਲਿਆ ਪਿਛਲੇ ਅੰਦੋਲਨ 'ਚ, ਇਹ ਤਾਂ ਨਹੀਂ ਕਿਤੇ ਮਨ ਦੇ ਵਿੱਚ ਕੋਈ ਵਿਚਾਰਧਾਰਾ ਆ ਰਹੀ ਵੀ ਇਸ ਵਾਰ ਤਾਂ ਕੇਸਰੀ ਝੰਡਿਆਂ ਦੀ ਅਗਵਾਈ ਥੱਲੇ ਅੰਦੋਲਨ ਲੜਿਆ ਜਾ ਰਿਹਾ? ਢਿੱਲੋਂ ਮੰਝੇ ਤੇਰੇ ਸਵਾਲ ਕਰਨਾ ਪੁੱਠੇ ਸਵਾਲ ਕਰਨੇ ਬਹੁਤ ਮਾੜੀ ਗੱਲ ਹੁੰਦੀ ਹੈ ਪੱਤਰਕਾਰ ਨੂੰ। ਨਹੀਂ ਅਸੀਂ ਮੇਰੀ ਨਹੀਂ ਅਸੀਂ ਸਵਾਲ ਪੁੱਛ ਰਹੇ ਹਾਂ। ਨਹੀਂ ਤੁਸੀਂ ਜਿਹੜਾ ਲਫ਼ਜ਼ ਵਰਤਿਆ ਹੈ, ਕੀ ਵਰਤਿਆ ਦੁਬਾਰੇ ਵਰਤ ਵੀ ਉਹ ਅਗਵਾਈ ਕਰ ਰਹੇ ਨੇ? ਨਹੀਂ ਇਸ ਵਾਰ ਨਹੀਂ ਇਹ ਜਿਹੜੀ ਗੱਲ ਉੱਥੇ ਸਾਡੇ ਸਵਾਲ ਨਹੀਂ, ਲੋਕਾਂ ਦੇ ਸਵਾਲ ਮੈਨੇ ਆਦਲ ਜਿਹੜੀ ਪੱਤਰਕਾਰੀ ਵਿਗਾੜ ਰਹੀ ਹੈ ਸਾਰੇ ਕੰਮ ਨੂੰ, ਉਹਨਾਂ ਦੇ ਸਵਾਲ ਨੇ। ਤੂੰ ਸਿੱਖਾਂ ਬਾਰੇ ਇਹ ਗੱਲ ਬੋਲਣ ਦਾ ਕੀ ਮਤਲਬ? ਜਿਹੜੀ ਗੱਲ ਤੁਸੀਂ ਬੋਲੀ ਹੈ। ਨਹੀਂ ਮੈਂ ਇੱਕ ਗੱਲ ਕਹਿਣਾ, ਜਿਹੜੀ ਲੋਕ ਗੱਲ ਕਰਦੇ ਨੇ ਬੈਠ ਕੇ ਲੋਕਾਂ ਦੇ ਨਾਲ ਅਸੀਂ ਨਹੀਂ ਤੂੰ ਮੇਰੀ ਗੱਲ ਸੁਣ ਲੈ। ਜਿਹੜਾ ਸਾਡੇ ਕਾਮਰੇਡਾਂ ਚੋਂ ਕੋਈ ਸਿੱਖਾਂ ਦੇ ਖਿਲਾਫ ਬੋਲੂ, ਉਹ ਕੋਈ ਕਾਮਰੇਡ ਹੀ ਨਹੀਂ, ਮੈਂ ਉਹਨੂੰ ਕੋਈ ਕਾਮਰੇਡ ਹੀ ਨਹੀਂ ਮੰਨਦਾ। ਜਿਹੜਾ ਕੋਈ ਸਿੱਖਾਂ ਚੋਂ ਮਤਲਬ ਕਾਮਰੇਡਾਂ ਦੇ ਖਿਲਾਫ ਬੋਲੂ, ਮੈਂ ਉਹਨੂੰ ਕੋਈ ਸਿੱਖ ਨਹੀਂ ਮੰਨਦਾ। ਉਹ ਸਰਕਾਰ ਦੇ ਟੌਟ ਬੰਦੇ ਨੇ, ਸਰਕਾਰ ਪੱਖੀ ਨੇ, ਉਹ ਸਾਡੇ ਅੰਦੋਲਨਾਂ ਨੂੰ ਖਰਾਬ ਕਰਨਾ ਚਾਹੁੰਦੇ ਨੇ। ਮਤਲਬ ਅਸੀਂ ਕਿਸੇ ਧਰਮ ਦੇ ਖਿਲਾਫ ਬੋਲੀਏ, ਕਿੰਨੀ ਮਾੜੀ ਗੱਲ ਹੈ, ਕਿਉਂ ਬੋਲਣਾ ਚਾਹੀਦਾ? ਅਸੀਂ ਸਤਿਕਾਰ ਨਾਲ ਘੱਡੀ ਹੋਈ ਹੈ, ਆਪਾਂ ਕਹਿ ਸਕਦੇ ਵੀ ਇੱਕ ਸਿੱਖ ਕੌਮ ਹੈ, ਸਿੱਖ ਕੌਮ ਬਾਰੇ ਬੋਲ ਸਕਦੇ ਹਾਂ। ਉਹ ਤੁਸੀਂ ਬਹੁਤ ਕਲੋਟਾ ਲਫ਼ਜ਼ ਬੋਲਿਆ, ਤੁਹਾਡਾ ਆ ਗਿਆ, ਮੈਂ ਨਹੀਂ ਦੁਬਾਰੇ ਕਹਿਣਾ ਚਾਹੁੰਦਾ। ਕਿਵੇਂ ਜਿਹੜਾ ਤੁਸੀਂ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਆ, ਉਸ ਤੇ ਵੀ ਥੋੜਾ ਸਪਸ਼ਟੀਕਰਨ ਲੈ ਲਈਏ। ਬੜੇ ਸਵੱਬ ਦੇ ਨਾਲ ਸਮਾਂ ਮਿਲਿਆ, ਜਿਹੜੀ ਵੀਡੀਓ ਨੂੰ ਲੈ ਕੇ ਤੁਹਾਡੇ ਮਨ 'ਚ ਵੀ ਗੁੱਸਾ ਹੈਗਾ ਵੀ ਵੀਡੀਓ ਕੱਟ ਕੇ ਕਿਉਂ ਪਾਈ? ਇੱਕ ਰਾਸ਼ਨ ਵੇਚਣ ਵਾਲੀ ਵੀਡੀਓ ਜਿਹੜੀ ਉਹ ਕੀ ਆ, ਪੂਰਾ ਸੱਚ ਕੀ ਆ? ਪੂਰਾ ਮੈਂ ਜਮਾ ਚਲਾ ਦੀ ਜਿੱਥੇ ਕੋਈ ਪਰਵਾਹ ਨਾ ਕਰੀ। ਮੇਰਾ ਖਿਆਲ ਤੁਸੀਂ ਜੰਮੇ ਨਹੀਂ ਹੋਵੋਗੇ ਜਦੋਂ ਗਵਰਨ ਦਾ ਘਰੋਂ ਕਰਿਆ ਸੀ। ਮੇਰੇ ਖਿਆਲ ਮਤਲਬ ਉਦੋਂ ਗਵਾਈ ਲੱਖੋਵਾਲ, ਭਵਿੰਦਰ ਮਾਨ, ਰਾਜੇਵਾਲ, ਮਤਲਬ ਮਨਜੀਤ ਕਾਦੀਆਂ ਤੇ ਗੁਰਬਚਨ ਸਿੰਘ ਭਾਮੀਆ, ਇਹ ਸਾਡੇ ਲੀਡਰ ਗਵਾਈ ਗਏ। ਇਹ ਗਵਰਨਰ ਘੇਰਿਆ ਸੀ ਲੈ। ਉਦੋਂ ਵੀ ਅਸੀਂ 3-4 ਮੰਗਾਂ ਲੈ ਕੇ ਗਏ ਸੀ। ਮੈਂ ਤਾਂ ਉਦੋਂ ਸਮਝ ਲਓ 2 ਰੁਪਈਆਂ ਦਾ ਮੈਂਬਰ ਸੀ ਜਥੇਬੰਦੀ ਦਾ। ਉਦੋਂ ਅਸੀਂ ਤਾਂ ਕਿਹਾ ਸੀਗਾ ਵੀ ਸਭ ਤੋਂ ਚੁੰਗੀ ਲਈ ਜਾਂਦੀ, ਕਿਉਂ ਲਈ ਜਾਂਦੀ ਹੈ? ਨਰਮੇ ਪਕਾ ਤੇ ਸਭ ਤੋਂ ਚੁੰਗੀ ਲੈਂਦੇ ਹੁੰਦੇ। ਇੱਕ 300 ਕਰੋੜ ਰੁਪਇਆ ਸਾਡਾ ਖਾਲਾ ਸੀ।
ਇੱਕ ਸਾਡੇ ਅਸੀਂ ਬਿਜਲੀ ਦੇ ਬਿੱਲ ਬੰਦ ਕਰੀ, ਸਾਡੇ ਕਨੈਕਸ਼ਨ ਕੱਟੇ ਜਾਂਦੇ ਸੀ। ਇੱਕ ਸਾਨੂੰ ਕਰਜ਼ੇ 'ਚ ਫੜ ਕੇ ਅੰਦਰ ਬੰਦ ਕੀਤਾ ਸੀ। ਜੋ ਗਵਰਨਰ ਕਰੋਗਾ ਬਾਗ ਦੇ ਗਵਰਨਰ 2-3 ਮੀਟਿੰਗਾਂ ਹੋਈਆਂ ਸਾਡੇ ਲੀਡਰਾਂ ਦੀਆਂ, ਉਹ ਕਹਿੰਦਾ ਜਿੰਨਾ ਚੱਕਰ ਗਵਰਨਰੀ ਰਾਜ ਰਹੂਗਾ 4 ਗੱਲਾਂ ਤੁਹਾਨੂੰ ਕੁਝ ਨਹੀਂ ਕੋਈ ਕਹੂਗਾ। ਜਿੱਦੇ ਕੋਈ ਸਰਕਾਰ ਬਣ ਗਈ, ਮੈਂ ਮਾਫ ਨਹੀਂ ਕਰ ਸਕਦਾ ਕੋਈ ਚੀਜ਼, ਜਿੱਦੇ ਸਰਕਾਰ ਬਣ ਗਈ ਉਹਦੇ ਅੱਗੇ ਥੋੜਾ ਸਰਕਾਰ ਨਾਲ ਸਮਝੌਤਾ ਹੋ ਜਾਊਗਾ। ਤੇ ਰਾਜਨੀਤਿਕ ਲੋਕਾਂ ਨੇ ਜੋ ਕਾਲੀ ਹੁਣ ਕਾਂਗਰਸ ਸੀ, ਇਹ 4 ਦਿਨ ਹੋਰ ਬੈਠੇ ਰਹਿੰਦੇ ਜੀ, ਇਹ ਜੀ ਮਹੀਨਾ ਹੋਰ ਬੈਠੇ, ਪਿਛਲੇ ਅੰਦੋਲਨ ਵਾਰੀ ਹੋਇਆ ਵੀ ਮੇਰੀ ਗੱਲ ਤਾਂ ਸੁਣ, ਬੈਠੇ ਰਹਿੰਦੇ ਜੀ। ਉੱਥੇ ਉਦੋਂ ਕੁਛ ਰਾਸ਼ਨ ਬਚ ਗਿਆ ਸੀਗਾ, ਠੀਕ ਹੈ ਨਾ ਗੱਲ। ਮੈਂ ਉਹ ਗੱਲ ਕਹੀ ਸੀ ਵੀ ਉਹ ਰਾਸ਼ਨ ਸੀ, ਮੈਂ ਹੁਣ ਵੀ ਨਹੀਂ ਮੁੱਕਰਦਾ ਸੀ, ਵੇਚ ਕੇ ਆਇਆ ਕਰਕੇ ਮਤਲਬ ਉੱਥੇ ਵੇਚ ਕੇ। ਮੈਂ ਕਹਿੰਦਾ ਸਾਰੀ ਵੀਡੀਓ ਪਾ ਦੇ, ਮੈਨੂੰ ਕੋਈ ਇਤਰਾਜ਼ ਨਹੀਂ ਜਸਕਬੀਰ ਤੇ, ਸਾਰੀ ਵੀਡੀਓ ਪਾ ਦੇ, ਪਰ ਉਹਨੇ ਕੱਟ ਕੇ ਕੱਲੀ ਪਾਈ ਕਿ ਯਾਰ ਪੈਸੇ ਕਮਾਉਣ ਦੇ ਮਾਰੇ। ਅੱਗੇ ਉਹ ਮੈਂ ਕਹਿੰਦਾ ਹੁੰਦਾ, ਮੇਰੀ ਗੱਲ ਤਾਂ ਸੁਣ, ਗੁੱਸਾ ਨਾ ਹੁਣ ਮੇਰੀ ਗੱਲ ਕਰਿਓ ਗੱਲ ਦਾ, ਅੱਗੇ ਮੇਰੀ ਗੱਲ ਤਾਂ ਸੁਣ, ਜਿਹੜਾ ਜੱਟ ਨਹੀਂ ਮੇਰੀ ਗੱਲ ਸੁਣ, ਜਿਹੜਾ ਜੱਟ ਘੋੜੀ ਰੱਖਦਾ ਐਂ ਕਹਿੰਦੇ ਜੱਟ ਘੋੜੀ ਉਹ ਰੱਖ ਸਕਦਾ ਜਿਹੜਾ ਇੱਕ ਹੱਥ ਦੀ ਕਮਾਈ ਘੋੜੀ ਨੂੰ ਖਵਾਊਗਾ। ਅੱਜ ਬਣਾ ਕੇ ਚੈਨਲ ਹਰ ਇੱਕ ਕੋਲੇ ਵੱਡੀਆਂ ਵੱਡੀਆਂ ਗੱਡੀਆਂ ਹੈ, ਫਿਰ ਵੈਸੇ ਹੀ ਬਣਦੇ ਨਾ, ਹੋਰ ਕੀ ਬਣਦਾ, ਪੁੱਠੀਆਂ ਸਿੱਧੀਆਂ ਗੱਲਾਂ ਕਹਾ ਕੇ। ਸੁਖਬੀਰ ਕੋਲੇ ਵੀ ਗੱਡੀ ਹੈ, ਮਤਲਬ ਜੇ ਆਪਾਂ ਕਹੀਏ ਉਹ ਸੁਖਬੀਰ ਮਤਲਬ ਹੋਰ ਦਾ ਸੌਕਲੀ ਬਾਹੀ ਤਾਂ ਕਰਦਾ ਨਹੀਂ, ਮੈਨੂੰ ਲੱਗਦਾ ਉਹ ਲੱਗਣ ਤੇ ਉਹ ਮੇਰੇ ਵਰਗੇ ਬੁੱਢੇ ਲੀਡਰਾਂ ਦੀਆਂ ਤੋੜ ਕੇ ਪਾਉਣੀਆਂ ਤੇ ਫਿਰ ਉਹਨੇ ਚੱਲਣਾ, ਫਿਰ ਗੁੱਸਾ ਤਾਂ ਆਊਗਾ ਹੀ। ਮੈਂ ਕਹਿੰਦਾ ਸਾਰੀ ਵੀਡੀਓ ਪਾ ਦੇ, ਚਲੋ ਮੈਨੂੰ ਕੋਈ ਗੁੱਸਾ ਨਹੀਂ ਹੋਊਗਾ, ਸਾਰੀ ਸੁਣੇ। ਹੁਣ ਮੱਕੜ ਹੈ, ਸੀਨੀਅਰ ਲੀਡਰ ਹੈ, ਸਿਆਣਾ ਪੈਣਾ ਬੰਦਾ, ਫਿਰ ਕਦੇ ਮੂਹਰੇ ਕਰਦਾ ਰੂਦੂ ਕਹਿੰਦਾ ਵੀ ਰਾਥਲ ਵੇਚਿਆ, ਤੂੰ ਮੇਰੇ ਨਾਲ ਗੱਲ ਕਰ ਲੇਗਾ, ਵੇਚਿਆ ਤਾਂ ਹੈ ਨਾ। ਫਿਰ ਮੈਂ ਕਦੋਂ ਕਹਿੰਦਾ ਵੀ ਉਹ ਚ ਹੋਇਆ ਮਤਲਬ ਨਹੀਂ, ਖੜ ਜਾ ਮੇਰੀ ਗੱਲ ਤਾਂ ਸੁਣ, ਵੀ ਉਹ ਪੁਰਾਣਾ ਅੰਦੋਲਨ ਹੈ। ਮੈਨੂੰ ਮੱਕੜ ਪੁੱਛ ਲਈ ਪ੍ਰਧਾਨ ਜੀ ਕਦੋਂ ਗੱਲ ਹੋਈ ਹੈ, ਨਹੀਂ ਉਹ ਜੋੜਦੇ ਨੇ ਇਸ ਨਾਲ ਇਸ ਨਾਲ ਦਿੱਲੀ ਵਾਲੇ ਅੰਦੋਲਨ ਨਾਲ, ਦਿਖਾਉਂਦੇ ਨੇ ਵੀ ਉਹਦੇ ਨਾਲ ਜੋੜ ਦਈਏ। ਮੈਂ ਕਹਿੰਦਾ ਉਹਦੇ ਨਾਲ ਜੁੜ ਜੇ ਗੱਲ, ਸਾਨੂੰ ਕੀ ਇਤਰਾਜ਼ ਹੈ ਉਸ ਗੱਲ। ਇਹਦੇ ਚੋਂ ਕੀ ਕੁਝ ਵੇਚਤਾ? ਕੁਛ ਨਹੀਂ ਵੇਚ, ਕੀ ਵੇਚਣਾ ਸੀਗਾ? ਕਿੰਨੇ ਕੁ ਪੈਸਿਆਂ ਦਾ ਵੀ ਕਾਫੀ ਰੌਲਾ ਨਾ, ਕੋਈ ਰੌਲਾ ਨਹੀਂ। ਕਦੇ ਪਿਆ ਦੱਸੋ? ਜਿਹੜੇ ਕਹਿੰਦੇ ਪਿਛਲੇ ਅੰਦੋਲਨ ਦੇ ਵਿੱਚ ਪੈਸੇ ਇਕੱਠੇ ਹੋਏ ਸੀ, ਉਹਨਾਂ ਦਾ ਹਜੇ ਹਿਸਾਬ ਬਿਲਕੁਲ ਸਾਰਾ ਹਿਸਾਬ ਕਿਤਾਬ ਸਾਡੇ ਕੋਲੇ, ਸਾਡੇ ਸਾਰਾ ਹਿਸਾਬ। ਕਿੰਨੇ ਕੁ ਪੈਸੇ ਇਕੱਠੇ ਹੋ ਗਏ? 7 ਕਰੋੜ ਰੁਪਇਆ ਇਕੱਠਾ ਹੋਇਆ ਜੀ। 6 ਕਰੋੜ ਲੱਗ ਗਿਆ, ਕਰੋੜ ਹੈਗੇ 6 ਕਰੋੜ ਕਾਹਦੇ ਤੇ ਲੱਗ ਗਿਆ? ਜੋ ਖਰਚਾ ਉੱਥੇ ਜਨਰਲ ਖਰਚਾ ਹੁੰਦਾ ਸੀ, ਮੈਂ ਦਾ ਸਪੀਕਰ ਤੇ ਹੋਰ ਸਾਰੇ ਖਰਚੇ ਹੁੰਦੇ ਸੀ, ਉਹ ਅਸੀਂ ਲਿਸਟ ਜਾਰੀ ਕਰਤੀ ਆ, ਸਾਰੀ ਕਰੀ ਆ, ਸਾਨੂੰ ਕੋਈ ਦਿੱਕਤ ਨਹੀਂ ਇਸ ਗੱਲ ਦਾ ਕੋਈ। ਮੈਂ ਪਰ ਲੋਕ ਤਾਂ ਇਹ ਕਹਿੰਦੇ ਨਾ, ਕਹਿੰਦੇ ਕਿ ਵੀ ਇਹਨਾਂ ਨੇ ਕਿਸੇ ਨੂੰ ਰੋਟੀ ਤੱਕ ਨਹੀਂ ਖਵਾਈ, ਉਹ ਵੀ ਕਾਰ ਸੇਵਾ ਦਾ ਲੰਗਰ ਚੱਲਦੇ ਰਹੇ ਨੇ। ਉਹ ਲੋਕ ਤਾਂ ਮੇਰਾ ਖਿਆਲ ਹੈ ਬਾਬੇ ਨਾਨਕ ਨੂੰ ਨਹੀਂ ਬਖਸ਼ਿਆ ਸੀ। ਮਤਲਬ ਉਹ ਕਹਿੰਦੇ ਕਰਾਹੇ ਪਾਉਂਦਾ ਹੈ, ਲੋਕ ਨਹੀਂ ਕਿਸੇ ਨੂੰ ਬਖਸ਼ਦੇ ਹੁੰਦੇ, ਚੰਗੇ ਕੰਮ ਕਰ ਰਹੇ ਉਹ ਨਹੀਂ ਬਖਸ਼ਦੇ ਹੁੰਦੇ, ਲੋਕ ਬਾਰੇ ਹੁੰਦੇ ਨੇ। ਲੋਕ ਨਹੀਂ, ਬਦਮਾਸ਼ ਸ਼ਰਾਰਤੀ ਉਹ ਨਹੀਂ ਬਖਸ਼ਦੇ, ਸਾਰੇ ਲੋਕ ਨਹੀਂ। ਜਿਹੜੇ ਗਲਤ ਗੱਲਾਂ ਕਰਦੇ ਨੇ ਉਹ ਸ਼ਰਾਰਤੀ ਹੁੰਦੇ, ਹੋਰ ਕੀ ਹੁੰਦੇ ਨੇ? ਜਿਹੜੇ ਸਵਾਲ ਕਰਦੇ ਨੇ ਨਹੀਂ ਸਵਾਲ ਤਾਂ ਕੋਈ ਮਾੜੀ ਨਹੀਂ। ਮੈਂ ਕਹਿੰਦਾ ਤੂੰ ਮੈਥੋਂ ਕੋਈ ਸਵਾਲ ਪੁੱਛ, ਬਿਲਕੁਲ ਕਹੂੰਗਾ ਸ਼ਰਾਰਤ। ਮੈਂ ਪੱਤਰਕਾਰ ਹੈ, ਸਵਾਲ ਪੁੱਛਣਾ ਤੂੰ ਜਿੰਨਾ ਹੀ ਮੈਥੋਂ ਵਿੰਗਾ ਟੇਢਾ ਪੁੱਛ, ਹੱਕ ਬਣਦਾ ਤੇਰਾ, ਤੈਨੂੰ ਮੌਲਿਕ ਅਧਿਕਾਰ ਹੈ ਤੇਰਾ, ਠੀਕ ਹੈ। ਗੁੱਸਾ ਆਉਂਦਾ ਕਦੇ? ਗੁੱਸਾ ਜਦੋਂ ਕੋਈ ਬੰਦਾ ਵਿੰਗਾ ਟੇਢਾ ਕੰਮ ਕਰਦਾ, ਗੁੱਸਾ ਤਾਂ ਆ ਹੀ ਜਾਂਦਾ। ਇਹੀ ਹੈ ਨਾ, ਇਹੀ ਮੈਂ ਸੁਖਬੀਰ ਪੱਤਰਕਾਰਾਂ ਤੇ ਆਉਂਦਾ ਕਦੇ ਗੁੱਸਾ? ਨਹੀਂ, ਪੱਤਰਕਾਰ ਤੇ ਕੋਈ ਗੁੱਸਾ ਨਹੀਂ ਮੇਰਾ, ਨਾ ਕਿਸੇ ਤੇ ਕੋਈ ਹੈਗਾ ਗੁੱਸਾ। ਮੇਰੀ ਗੱਲ, ਅਸੀਂ ਤਾਂ ਹਰ ਇੱਕ ਦਾ ਉੱਥੇ ਸਤਿਕਾਰ ਕਰਿਆ, ਕੋਈ ਪੱਤਰਕਾਰ ਬਾਕੀ ਕਹਿੰਦੇ ਗੁੱਸਾ ਬਹੁਤ ਹੁੰਦਾ ਰੋਲ। ਨਹੀਂ ਸ਼ੀਸ਼ੇ ਆਪ ਹੀ ਭੰਨ ਦਿੰਦੇ ਨੇ ਗੱਡੀਆਂ। ਨਹੀਂ ਮੈਂ ਕਿਉਂ ਬੋਲੂ ਪੁਲਿਸ ਵਾਲੇ ਨੇ ਭੰਨਿਆ? ਮੈਂ ਕਿਉਂ ਬੋਲੂਗਾ ਪੁਲਿਸ ਵਾਲੇ ਨੇ ਭੰਨਿਆ? ਮੈਂ ਕਿਉਂ ਬੋਲੂਗਾ? ਕਹਿੰਦੇ ਗੱਭਰੂ ਖਰਚਾ ਪੁਲਿਸ ਵਾਲੇ ਪਵਾ ਕੇ ਦਿੱਤਾ, ਕਹਿੰਦੇ ਦਿੱਤਾ ਸੀ ਪੁਲਿਸ ਵਾਲੇ ਪਵਾ ਕੇ ਦਿੱਤਾ ਸੀ ਸਰ, ਨਹੀਂ ਸ਼ੀਸ਼ਾ ਪਵਾ ਕੇ ਦਿੱਤਾ, ਕਹਿੰਦਾ ਇਹ ਗੱਲ ਸਾਹਮਣੇ ਆਈ। ਨਹੀਂ ਜੇ ਉਹਨਾਂ ਨੇ ਭੰਨੇ ਸਾਹਮਣੇ ਦਾ, ਸਾਹਮਣੇ ਤੋਂ ਛੱਡ ਗੱਲ ਚਲੋ। ਉਹ ਜਦੋਂ ਆਪਣਾ ਲਾਲ ਕਿਲ੍ਹਾ ਨਿਬੜ ਗਿਆ ਸੀ, ਝੰਡਾ ਚੜਾਉਣ ਵਾਲਾ ਸਾਰਾ ਕੁਝ ਹੋ ਗਿਆ ਸੀਗਾ, ਮੇਰੀ ਪਤਾ ਨਹੀਂ ਮੋਦੀ ਗੁਜਰਾਤ, ਸ਼ਾਹ ਗੁਜਰਾਤ, ਡਾਨੀ ਗੁਜਰਾਤ, ਬਾਨੀ ਗੁਜਰਾਤ, ਇੱਕ ਉੱਥੋਂ ਟੀਮ ਲਿਆਂਦੀ। ਟੀਮ ਲਿਆਂਦੀ, ਮੇਰੀ ਗੱਡੀ ਉਸ ਦਿਨ ਉੱਥੇ ਦਿਖਾਤੀ ਉਹਨੇ, ਭੈਣ ਕਿਵੇਂ ਦਿਖਾਈ। ਅੱਛਾ, ਮੇਰਾ ਥੋੜੇ ਪੱਤਰਕਾਰ ਨਹੀਂ ਨਾ ਬਿਲਕੁਲ ਵੀ ਨਹੀਂ। ਮੈਂ ਤਾਂ ਜਿਹੜਾ ਰਸਤਾ ਸੀ ਤੈਅ ਕਰੇ ਸੀ ਉੱਥੇ ਗਏ ਸੀਗੇ, ਉੱਥੇ ਕੌਣ ਦੀ ਦਿਖਾ ਦੀ। ਮੈਂ ਵੀ ਹੈਰਾਨ, ਮੈਨੂੰ ਮੈਂ ਦੇਖੀ ਵੀਡੀਓ, ਮੈਂ ਯਾਰ ਇਹ ਕਿਵੇਂ ਕਰਦੇ ਉਸ ਡੇਟ ਉਹ ਤੇ ਜਿਹੜਾ ਮੇਰੇ ਕਨਾਲ ਲੀਡਰ ਜਿਹੜਾ ਰਹਿੰਦਾ ਉਹ ਡਰ ਗਿਆ, ਕਹਿੰਦਾ ਵੀ ਤੈਨੂੰ ਹੁਣ ਫੜਨਗੇ। ਮੈਂ ਫੜਨਾ ਫਿਰ ਕਿਉਂ ਜੂਗਾ ਮਤਲਬ, ਤੇ ਕਹਿੰਦਾ ਪੰਜਾਬ ਨਹੀਂ ਜਾਣਾ। ਮੈਂ ਕਿਹਾ ਪਰਸੋਂ ਨੂੰ ਮੈਂ ਤਾਂ ਜਾਊਂਗਾ, ਮੈਂ ਨਹੀਂ ਹਟਦਾ। ਮੈਂ ਸਟੇਜ ਤੋਂ ਬੋਲ ਕੇ ਆਇਆ ਵੀ ਖੱਟਰ ਮੈਂ ਜਾਊਂ ਪਰਸੋਂ ਨੂੰ ਪੰਜਾਬ, ਫੜ ਲਈ ਭਈਏ ਫੜਨਾ ਹੈਗਾ। ਮੈਂ ਪੰਜਾਬ ਹੋਇਆ ਕੋਈ ਟਿੱਕਾ ਨਹੀਂ। ਇਹ ਪ੍ਰੈਸ ਦੇ ਰਾਹੀਂ ਵਿੰਗਾ ਟੇਢਾ ਬਹੁਤ ਜ਼ਿਆਦਾ ਕੁਛ ਕੀਤਾ ਜਾਂਦਾ ਢਿੱਲੋਂ। ਨਹੀਂ ਤੁਹਾਡੀ ਗੱਡੀ ਕਿਵੇਂ ਪਹੁੰਚ ਗਈ ਫਿਰ ਉੱਥੇ? ਪਤਾ ਨਹੀਂ, ਮੈਨੂੰ ਨਹੀਂ ਪਤਾ, ਤੁਹਾਨੂੰ ਜ਼ਿਆਦਾ ਪਤਾ ਹੋਊਗਾ। ਹੁਣ ਮੈਂ ਕੱਲ ਮੇਰੇ ਪੋਤੇ ਨੂੰ ਫੋਨ ਕਰਿਆ ਸੁਖਬੀਰ ਨੇ ਵੀ ਮੈਂ ਹੀ ਨਹੀਂ ਪਾਈ, ਕਿਸੇ ਨੇ ਹੋਰ ਪਾਤੀ। ਹੋਰ ਕਿਵੇਂ ਪਾ ਦੂ? ਮੇਰੀ ਗੱਲ ਤਾਂ ਸੁਣ, ਮੇਰੀ ਗੱਲ ਸੁਣ ਲੈ। ਉਹਦੇ ਕੋਲ 10-15 ਉਹਦੇ ਚੈਨਲ ਚੱਲਦੇ ਨੇਗੇ, ਉਹਦੇ ਚੈਨਲ ਨਹੀਂ ਪਾਈ ਹੈ ਕਿਸੇ ਨੇ। ਜੇ ਮੈਂ ਕਿਹਾ ਚੱਲ ਮੈਂ ਤਾਂ ਇਹਦਾ ਉਹਨੂੰ ਕੁਛ ਕਰ ਨਹੀਂ ਸਕਦਾ ਵੀ ਜਸਵੀਰ ਦੇ 10-15 ਚੈਨਲ ਚੱਲਦੇ। ਹਾਂ ਉਹ ਚੱਲਦੇ ਨੇ, ਉਹਦੇ ਆਪਦੇ ਚ ਬਣਾਏ ਹੋਏ ਨੇ, ਜਿਵੇਂ ਤੁਸੀਂ ਆ ਬਣਾਉਣੇ ਗਰੁੱਪ ਜੇ ਬਣਦੇ ਤੁਹਾਡੇ ਇਹੀ। ਤੇ ਵੀ ਮਤਲਬ ਉਹ ਫਿਰ ਉਹ ਪੁੱਛ ਲੈ ਵੀ ਕਿਹਨੇ ਪਾਤੇ, ਜੇ ਉਹਦੀ ਬਦਨਾਮੀ ਤਾਂ ਸੁਖਬੀਰ ਤੇ ਮੇਰੀ ਹੋਈ ਆ ਨਾ। ਫਿਰ ਸੁਖਬੀਰ ਉਹਨੂੰ ਕਹੇ ਵੀ ਕੱਟ ਕੇ ਸਾਡੀ ਕਿਵੇਂ ਪਾਈ? ਉਹ ਕਹਿ ਸਕਦਾ ਬੰਦਾ, ਹੁਣ ਤੇ ਮੇਰੀ ਆ ਗੱਲ ਕੋਈ ਕੱਟ ਕੇ ਪਾਵੇ, ਤੇਰੀ ਜ਼ਿੰਮੇਵਾਰੀ ਹੈ।
ਤੂੰ ਫੜੇਗਾ ਉਹਨੂੰ ਜਾ ਕੇ ਵੀ ਦੱਸ ਕਿਉਂ ਪਾਈ ਹੈ ਮਤਲਬ ਮੈਂ ਤਾਂ ਕੁਝ ਨਹੀਂ ਮੇਰੀ ਕਾਹਦੀ ਜ਼ਿੰਮੇਵਾਰੀ ਆ ਇੰਟਰਵਿਊ ਆਨ 에ਅਰ ਹੋਊਗਾ ਕੀ ਪਤਾ ਕਿਹੜਾ ਕਿੱਥੋਂ ਜਾ ਕੇ ਨਹੀਂ ਨਾ ਉਹ ਫਿਰ ਤੇਰੀ ਜ਼ਿੰਮੇਵਾਰੀ ਕਿਉਂ ਮੈਨੂੰ ਖਰਾਬ ਤਾਂ ਭਈ ਪ੍ਰਧਾਨ ਨਾਲ ਲੜਾਉਣੇ ਉਹ ਤਾਂ ਫਿਰ ਤਾਂ ਤੇਰੀ ਤਾਂ ਡਿਊਟੀ ਬਣਦੀ ਹੈ ਨਾ ਵੀ ਮੈਨੂੰ ਪ੍ਰਧਾਨ ਨਾਲ ਕਿਉਂ ਗੁੱਸੇ ਕਰ ਦਾਂਗਾ ਮਤਲਬ ਉਹਦਾ ਵੀ ਸਾਨੂੰ ਆਪ ਚੰਤੂ ਤੂੰ ਮੈਂਦੀ ਨਹੀਂ ਅਸੀਂ ਤਾਂ ਤੂੰ ਮੈਂ ਕਰਾਈ ਨਹੀਂ ਤੁਹਾਡੀ ਤੁਸੀਂ ਤਾਂ ਆਪ ਹੀ ਨਹੀਂ ਇਕੱਠੇ ਬੈਠ ਕੇ ਰਾਜੀ ਹੈਗੇ ਤੁਸੀਂ ਦੱਸੋ ਵੀ ਕਿੱਥੇ ਤੁਸੀਂ ਕਹਿ ਰਹੇ ਹੋ ਵੀ ਅਸੀਂ ਇਕੱਠੇ ਬੈਠਦੇ ਆ ਅਸੀਂ ਇਕੱਠੇ ਜਾ ਕੇ ਅੰਦੋਲਨ ਲੜਦੇ ਆ ਅਸੀਂ ਤਿਆਰ ਆ ਅੰਦੋਲਨ ਲੜਨ ਨੂੰ ਅੰਦੋਲਨ ਬੈਠੀ ਨਹੀਂ ਘਰੀ ਖਨੌਰੀ ਬਾਰਡਰ ਤੇ ਮੇਰੀ ਗੱਲ ਸੁਣੋ ਖਨੌਰੀ ਬਾਰਡਰ ਤੇ ਇੱਕ ਮੁੰਡਾ ਮਰ ਗਿਆ ਖਨੌਰੀ ਬਾਰਡਰ ਤੇ ਭੰਨ ਤੋੜ ਹੋ ਗਈ ਟਰੈਕਟਰ ਟਰਾਲੀਆਂ ਦੀ ਦੱਸੋ ਤੁਹਾਡਾ ਕਿੱਥੇ ਬਿਆਨ ਆਇਆ ਕੋਈ ਅੱਜ ਤੱਕ ਨਹੀਂ ਖਿੱਦੀ ਰਹੀ ਸਾਰੇ ਬਿਆਨ ਨੇ ਉਮੀ ਉਹਦੇ ਮਤਲਬ ਉਹਨੂੰ ਸ਼ਰਧਾ ਦੇ ਫੁੱਲ ਭੇਟ ਵੀ ਕਰੀ ਨੇ ਵੱਡੀ ਮੀਟਿੰਗ 'ਚ ਤੇ ਨਿਖੇਧੀ ਵੀ ਕਰੀ ਆ ਪਹਿਲਾਂ ਵੀ ਉਦੋਂ ਨਿਖੇਧੀ ਕਰੀ ਅਸੀਂ ਉਹਦੇ ਜਿੱਦੇ ਇਹਨਾਂ ਤੇ ਹਮਲਾ ਹੋ ਗਿਆ ਅਥਰੂਗਾ ਸਿਰ ਤੇ 3 ਘੰਟੇ ਲਈ ਟੂਬਲ 'ਚ ਖੁੱਲੇ ਵੀ ਫ੍ਰੀ ਕਰਤੇ ਗ੍ਰਾਹ ਵਾਲੇ ਨੇ 4 ਘੰਟੇ ਰੀਲਾਂ ਰੋਕੀਆਂ ਫਿਰ 3 ਦਿਨਾਂ ਲਈ ਸੀ ਭਾਰਤੀ ਜਨਤਾ ਪਾਰਟੀ ਜਿਹੜੇ ਪ੍ਰਧਾਨਾਂ ਤੱਕ ਉਹਨਾਂ ਦੇ ਘਰਾਂ ਦੇ ਬਾਰਗੇ ਧਰਨੇ ਰੱਖੇ ਨਾਲ ਹੀ ਸਾਡੇ ਗ੍ਰਾਹਾਂ ਨੇ ਰੱਖੇ ਫਿਰ ਆ ਵੱਡੀ ਮੀਟਿੰਗ ਸੱਦ ਕੇ ਕਮੇਟੀ ਬਣਾਤੀ ਇੱਥੇ ਇੰਨਾ ਕੁਝ ਕਰ ਸਕਦਾ ਤੁਸੀਂ ਕਰ ਸਕਦੇ ਹੁਣ ਫੇਰ ਟੋਲ ਪਲਾਜ਼ੇ ਓਪਨ ਨੇ ਨਹੀਂ ਹੁਣ ਨਹੀਂ ਜੀ ਕਿਹੜਾ ਵਾਪਸ ਲੈ ਲਈ ਹੁਣ ਫਿਰ ਅਗਲਾ ਐਕਸ਼ਨ ਕੀ ਆ ਤੁਹਾਡਾ ਅਗਲਾ ਐਕਸ਼ਨ ਏਕਤਾ ਦਾ ਏਕਤਾ ਤੁਸੀਂ ਹੱਥ ਵਧਾਓਗੇ ਜਾਂ ਉਹ ਵਧਾਓਗੇ ਅਸੀਂ ਕਮੇਟੀ ਬਣਾਤੀ ਹੱਥ ਵਧਾ ਲਿਆ ਮਤਲਬ ਉਧਰੋਂ ਡੱਲੇਵਾਲ ਸਾਹਿਬ ਨੇ ਬਣਾਈ ਹੈ ਡੱਲੇਵਾਲ ਸਾਹਿਬ ਆਪਦੀ ਕਮੇਟੀ ਨੂੰ ਕਹੀ ਉਹਨਾਂ ਨਾਲ ਜਾ ਕੇ ਗੱਲ ਕਰੋ ਮਤਲਬ ਇਹ ਕੋਈ ਹੈਂਕੜਬਾਜੀ ਤਾਂ ਨਹੀਂ ਨਾ ਨਾ ਕਿਸੇ 'ਚ ਵੀ ਨਹੀਂ ਨਾ ਇਸ ਗੱਲ 'ਚ ਕਿਸੇ 'ਚ ਵੀ ਨਹੀਂ ਬਿਲਕੁਲ ਨਹੀਂ ਤੁਸੀਂ 14 ਤਰੀਕ ਨੂੰ ਕਹਿ ਰਹੇ ਹੋ ਅਸੀਂ ਦਿੱਲੀ ਜਾਣਾ ਅਗਲੇ ਮਹੀਨੇ ਤੁਹਾਨੂੰ ਵੜਨ ਦੇਣਗੇ ਦਿੱਲੀ 'ਚ ਨਾ ਇਹ ਕੋਈ ਕੀ ਪਤਾ ਬਣਨ ਦੇਣਾ ਨਾ ਬੜੀ ਪਤਾ ਨਹੀਂ ਤੁਸੀਂ ਮਹਾ ਪੰਚਾਇਤ ਰੱਖ ਦਿੱਤੀ ਹੈ ਹਾਂ ਪਰ ਅਸੀਂ ਟਰੈਕਟਰ ਨਹੀਂ ਲੈ ਕੇ ਜਾਂਦੇ ਅਸੀਂ ਰੇਲਾਂ ਰਾਹੀਂ ਜਾਈਏ ਅਸੀਂ ਆਪਦੀਆਂ ਗੱਡੀਆਂ ਰਾਹੀਂ ਜਾਈਏ ਕਾਸੇ ਰਾਹੀਂ ਜਾਈਏ ਜੇ ਜਾਣ ਦੀ ਸਰਕਾਰ ਟਰੈਕਟਰ ਨਹੀਂ ਲੈ ਕੇ ਜਾਂਦੇ ਇਸ ਮਹਾ ਪੰਚਾਇਤ 'ਚ ਇਹ ਕੱਲ ਨੂੰ ਅਸੀਂ ਸਾਰੀਆਂ ਮਤਲਬ ਪੰਜਾਬ ਦੇ ਵਿੱਚ ਕੀ ਭਾਰਤ ਪੱਧਰ ਦੀ ਜਿੱਥੇ ਸਾਡੇ ਵਰਕਰ ਨੇਗੇ ਸੜਕਾਂ ਤੇ ਟਰੈਕਟਰ ਖੜਾਉਣਗੇ ਮਾਰਚ ਨਹੀਂ ਕਰਦੇ ਚੋਣ ਜਾਬਤਾ ਵੀ ਲੱਗ ਗਿਆ ਚੋਣ ਜਾਬਤਾ ਸਾਨੂੰ ਕੀ ਕਹਿੰਦਾ ਮੈਂ ਡੱਲਿਆ ਸਾਹਿਬ ਨੂੰ ਕਹਿਣਾ ਚਾਹੁੰਦਾ ਲੱਗ ਜੇ ਅਸੀਂ ਕੀ ਇਲੈਕਸ਼ਨ ਲੜਨੀ ਹੈ ਇਹ ਤਾਂ ਖੱਟੀ ਦਾ ਸਵਾਦ ਲੜੀ ਤਾਂ ਹੈ ਨਹੀਂ ਖੱਟੀ ਦਾ ਸਵਾਦ ਦੇਖ ਲਿਆ ਨਹੀਂ ਲੜੀ ਹੈ ਮੈਂ ਲੜੀ ਮੈਂ ਕਦੋਂ ਮੁੱਕਰਦਾ ਲੜੀ ਹੈ 100 ਵਾਰੀ ਕਦੋਂ ਲੜੀ ਹੈ ਪਰ ਅਸੀਂ ਗਾਹਾਂ ਨਹੀਂ ਲੜਨਾ ਅਸੀਂ ਤਾਂ ਮੈਂ ਕਹਿੰਦਾ ਡੱਲਿਆ ਏਕਤਾ ਕਰੇ ਇਹ ਪਤਾ ਲੱਗ ਗਿਆ ਵੀ ਕਿੰਨੇ ਕੁ ਪਾਣੀ 'ਚ ਨੇ ਕਿਸਾਨ ਲੀਡਰ ਕਿਸਾਨ ਲੀਡਰ ਨਹੀਂ ਲੋਕਾਂ ਦੀ ਰਾਏ ਹੁੰਦੀ ਹੈ ਕਿਹੜੀ ਰਾਏ ਨੂੰ ਉਹ ਮਤਲਬ ਦਾ ਬੂਰਾ ਪਾਉਣਾ ਹੈਗਾ ਉਹਨਾਂ ਦੀ ਮਰਜ਼ੀ ਮੈਂ ਕਹਿੰਦਾ ਉਹ ਲੋਕਾਂ ਦਾ ਫੈਸਲਾ ਮੈਂ ਹਜੇ ਵੀ ਠੀਕ ਸਮਝਦਾ 70 ਸਾਲ ਦੇ ਮੁੱਢ ਪੱਟ ਤੇ ਲੋਕਾਂ ਨੇ ਜਿਹੜੇ ਕਹਿੰਦੇ ਸਾਨੂੰ ਕੋਈ ਪਾਰਟੀ ਸਾਨੂੰ ਕੋਈ ਗਿਲਾ ਨਹੀਂ ਸਾਨੂੰ ਵੋਟਾਂ ਨਹੀਂ ਪਾਈਆਂ ਕੋਈ ਫਰਕ ਨਹੀਂ ਪੈਂਦਾ ਹਾਂਜੀ ਅਫਸੋਸ ਨਹੀਂ ਕੋਈ ਨਾ ਬਿਲਕੁਲ ਨਹੀਂ ਕਿਸੇ ਅਫਸੋਸ ਕਿਉਂਕਿ ਏਡੀਆਂ ਵੱਡੀਆਂ ਫੀਲਿੰਗਾਂ ਚੱਕੀਆਂ ਗਈਆਂ ਇੱਕ ਟਾਈਮ ਕਿ ਬਸ ਅਸੀਂ ਤਾਂ ਐਮਐਲਏ ਬਣ ਗਏ ਅਸੀਂ ਤਾਂ ਮੁੱਖ ਮੰਤਰੀ ਬਣ ਗਏ ਦੇਖੋ ਇਹ ਫੀਲਿੰਗ ਤਾਂ ਸੀ ਨਾ ਨਹੀਂ ਵੇਲੇ ਦੇ ਰਾਖਤੀਗੇ ਵੀ ਕੀ ਬਣਨਾ ਕਿਸਾਨੀ ਅੰਦੋਲਨ ਚ ਜਦੋਂ ਤੁਸੀਂ ਨਾ ਸੀ ਫੀਲਿੰਗ ਤਾਂ ਹੈ ਜਦੋਂ ਸਿੰਘੂ ਬਾਰਡਰ ਵਾਲੀ ਸਟੇਜ ਤੋਂ ਲੈ ਕੇ ਉਰੇ ਰਸੋਈ ਤੱਕ ਆਉਂਦੇ ਸੀ ਉਦੋਂ ਫੀਲਿੰਗ ਤਾਂ ਪੂਰੀ ਹੁੰਦੀ ਸੀ ਪਹਿਲਾਂ ਇੱਕ ਦੱਸ ਜੇ ਮੈਨੂੰ ਫੀਲਿੰਗ ਹੁੰਦੀ ਜਾਂ ਮੈਨੂੰ ਲਾਲਚ ਹੁੰਦਾ ਫਿਰ ਤਾਂ ਇਲੈਕਸ਼ਨ ਮੈਂ ਖੁਦ ਲੜਦਾ ਮੈਂ ਆਪਦਾ ਸੈਕਟਰੀ ਲੜਿਆ ਸੈਕਟਰੀ ਇਲੈਕਸ਼ਨ ਲੜੀ ਹੈ ਕਿਸੇ ਵੱਡੇ ਲੀਡਰ ਨੇ ਰਾਜਾਂ ਨੇ ਲੜੀ ਹੈ ਵੱਡੇ ਲੀਡਰ ਨੇ ਸਾਡੇ ਇਕੱਲੇ ਨੇ ਹੋਰ ਕਿਸੇ ਨੇ ਦੂਜੇ ਨੰਬਰ ਦਾ ਤੀਜੇ ਨੰਬਰ ਦੇ ਲੀਡਰ ਨੇ ਇਲੈਕਸ਼ਨ ਲੜੀ ਹੈ ਜੇ ਮੈਨੂੰ ਕੋਈ ਲਾਲਚ ਹੁੰਦਾ ਫਿਰ ਤਾਂ ਮੈਂ ਟਿਕਟ ਮੈਨੂੰ ਮਿਲ ਸਕਦੀ ਮੈਨੂੰ ਕੋਈ ਦੇਣੀ ਨਹੀਂ ਟਿਕਟ ਇੱਕ ਵਾਰ ਫੀਲਿੰਗ ਜੀ ਆਉਂਦੀ ਸੀ ਨਹੀਂ ਮੇਰੀ ਗੱਲ ਮੈਂ ਤੈਨੂੰ ਜਿਹੜੀ ਗੱਲ ਕਹੀ ਜਿਹੜੀ ਉੱਥੇ ਅੰਦੋਲਨ ਦੇ ਵਿੱਚ ਜਿਹੜੀ ਮੈਂ ਤੈਨੂੰ ਗੱਲ ਕਹਿਣਾ ਚਾਹੁੰਦਾ ਨਾ ਵੀ ਮੈਂ ਤਾਂ ਇਲੈਕਸ਼ਨ ਲੜੀ ਨਹੀਂ ਪਰ ਜਦ ਲੜ ਲਈ ਚਲੋ ਕੁਛ ਵੀ ਹੋਗਾ ਉਹ ਨਿਬੜ ਗਿਆ ਕੰਮ ਦੇ ਲਿਆ ਹੁਣ ਤਾਂ ਤੁਸੀਂ ਸਾਨੂੰ ਵੀ ਵਧੀਆ ਗੱਲ ਤੂੰ ਜਿਹੜੇ ਮੈਨੂੰ ਕਹਿੰਦਾ ਵੀ ਏਕਤਾ ਕਰੋ ਇਹ ਮਾੜੀ ਗੱਲ ਨਹੀਂ ਇਹ ਇੱਕ ਅੰਦੋਲਨ ਦੇ ਚ ਯੋਗਦਾਨ ਹੈ ਇਹੀ ਗੱਲ ਡੱਲਿਆ ਨੂੰ ਵੀ ਏਕਤਾ ਕਰੋ ਤੁਸੀਂ ਕਹਿੰਦੇ ਰਹਿੰਦੇ ਪੱਤਰਕਾਰ ਲੜਾਉਂਦੇ ਆ ਅਸੀਂ ਤਾਂ ਤੁਹਾਡੀ ਏਕਤਾ ਕਰ ਰਹੇ ਨਹੀਂ ਜੋ ਲੜਾਉਣੇ ਵੀ ਹੋ ਏਕਤਾ ਵੀ ਕਰਾਉਂਦੇ ਹੋ ਸਾਰਾ ਕੁਝ ਚੱਲਦਾ ਹੈਗਾ ਹਾਂ ਇਹ ਕਿ ਤੂੰ ਮਾੜਾ ਜਿਹਾ ਜ਼ੋਰ ਲਾ ਇਸ ਗੱਲ ਤੇ ਨਹੀਂ ਅਸੀਂ ਕਿਉਂ ਲਾਈਏ ਤੁਸੀਂ ਲਾਓ ਨਾ ਜੋ ਅਸੀਂ ਕਿਉਂ ਲਾਈਏ ਅਸੀਂ ਸਵਾਲ ਕਰ ਸਕਦੇ ਹਾਂ ਤੁਹਾਨੂੰ ਕਰ ਸਕਦੇ ਜਾਂ ਡੱਲੇਵਾਲ ਸਾਹਿਬ ਨੂੰ ਕਰ ਸਕਦੇ ਅਸੀਂ ਕਮੇਟੀਆਂ ਬਣਾਤੀਆਂ ਉਹ ਡੱਲਿਆਂ ਨਹੀਂ ਬਣਾਤੀ ਅਸੀਂ ਬਣਾਤੀ ਮੈਂ ਅੱਜ ਕਰ ਲਾਂ ਫੋਨ ਕਰ ਲੂੰ ਗੱਲ ਅਸੀਂ ਨੇ ਡੀਨਾ ਕਰੂੰਗੀ ਛੇਤੀ ਤੋਂ ਮੀਟਿੰਗ ਕਰੋ ਕਰਨ ਜਾ ਫੋਨ ਮੈਂ ਕਰਨਾ ਹੈ ਛੇਤੀ ਇਹ ਗੱਲ ਹਾਂ ਜੇ ਏਕਤਾ ਹੋ ਜਾਂਦੀ ਹੈ ਢਿੱਲੋਂ ਸੁੱਕ ਸਕਦਾ ਦੁਬਾਰੇ ਨੱਕ 'ਚ ਦਮ ਕਰ ਦਾਂਗੇ ਸਰਕਾਰ ਦੀ ਚਿੰਤਾ ਨਾ ਕਰੀ ਐਂਡ ਅੰਦੋਲਨ ਨੂੰ ਚਲਾਵਾਂਗੇ ਤਰੀਕੇ ਨਾਲ ਵਧੀਆ ਮਤਭੇਦ ਸਾਰੇ ਛੱਡ ਦਾਂਗੇ ਮਤਲਬ ਕੁਛ ਕਿਸੇ ਨੇ ਗਾਲ ਕੱਢੀ ਕਿਸੇ ਨੂੰ ਕੁਛ ਕਿਹਾ ਸਾਨੂੰ ਕਿਹਾ ਅਸੀਂ ਕਿਹਾ ਜਿਵੇਂ ਉਹ 2 ਦਿਨ ਦਿੱਲੀ ਲੜ ਕੇ ਹਟ ਗਏ ਨਾ ਬੋਲਣ ਮੁੜ ਕੇ 2 ਦਿਨ ਹੀ ਬੋਲੇ ਸੀ ਉਧਰੋਂ ਅਸੀਂ ਮੁੜ ਕੇ ਬੰਦ ਕਰਤਾ ਇਹੀ ਹੁਣ ਕਰਾਂਗੇ ਵੀ ਮਗਰਲੀ ਗੱਲ ਹੀ ਨਹੀਂ ਛੇੜਨੀ ਮਿੱਤਰੋ ਠੀਕ ਹੈ ਨਾ ਗੱਲ ਗੈਰ ਰਾਜਨੀਤਿਕ ਤੇ ਸਿਆਸੀ ਅਸੀਂ ਇਕੱਠੇ ਹੋ ਜਾਈਏ ਅਫਸੋਸ ਹੁੰਦਾ ਕਿਵੇਂ ਕਿ ਅਸੀਂ ਘਰਾਂ 'ਚ ਬੈਠੇ ਆ ਸਾਡੇ ਨਾਲ ਦੇ ਨਾ ਘਰੇ ਬੈਠੇ ਨਹੀਂ 3 ਦਿਨਾਂ ਲਈ ਰੂਪ ਖੋਲੀ ਕਰੇ ਨੇਗੇ ਤੇ 3 ਦਿਨ ਲਈ ਇਹਨੇ ਘਰ ਘੇਰ ਕੇ ਰੱਖੇ ਨੇਗੇ ਘੇਰ ਕੇ ਕਦੀ ਧਰਨਾ ਦੇ ਕੇ ਰੱਖੇ ਨੇਗੇ ਕੱਲ ਨੂੰ ਫਿਰ ਸੜਕਾਂ 'ਤੇ ਉਤਰਿਆ ਫਿਰ ਜਲਦੀ ਮੀਟਿੰਗ ਫੇਰ ਸਕਦਾ ਘਰੇ ਬੈਠੇ ਕਦੋਂ ਨਾ ਬੈਠੀਏ ਨਾ ਬੈਠਣ ਦੇਣਾ ਬਿਲਕੁਲ ਵੀ ਨਹੀਂ
ਕਹਿੰਦੇ ਵੀ ਜਿਹੜੇ ਬੰਦੇ ਅੰਦੋਲਨ ਲੜ ਕੇ ਆਉਂਦੇ ਨੇ ਉਹਨਾਂ ਦਾ ਜੀ ਨਹੀਂ ਲੱਗਦਾ ਹੁੰਦਾ ਘਰੇ। ਨਹੀਂ ਉਹ ਤਾਂ ਜਦੋਂ ਜਿਹੜੇ ਲੜਨ ਵਾਲੇ ਲੋਕ ਹੈ, ਹੁਣ ਤੁਹਾਡੀ ਪ੍ਰੈਸ ਹੈ, ਤੁਹਾਨੂੰ ਕਿਹੜਾ ਖੜਨਾ ਮਿਲਦਾ ਵੀ ਜਾਓ ਜੇ ਫਲਾਣੇ ਕੋਲ ਗੱਲ ਕਰਕੇ ਆਓ। ਸਾਡਾ ਵੀ ਇਹੀ ਰਹਿੰਦਾ ਵੀ ਸੰਘਰਸ਼ ਦੇ ਰਾਹ 'ਚ ਰਹੀਏ, ਲੱਗੇ ਹੋਇਆ ਕੋਈ ਇਹੋ ਜਿਹੀ ਗੱਲ ਨਹੀਂ। ਸੰਘਰਸ਼ਾਂ ਦੇ ਰਾਹ ਬੜੇ ਔਖੇ ਨੇ। ਇਹ ਮੈਂ ਕਦੋਂ ਕਹਿੰਦਾ ਸੌਖੇ ਨੇ? ਉਹ ਤਾਂ ਪ੍ਰੈਸ ਕਿਹੜਾ ਸੌਖੀ ਹੈ? ਬੰਬਾਂ ਦੇ ਵਿੱਚ ਤੁਸੀਂ ਵੀ ਰਹੇ ਹੋ ਨਾ ਉੱਥੇ, ਉਹਨਾਂ ਤੂੰ ਤਾਂ ਸੋਨੂੰ ਵੀ ਚੜਿਆ। ਸਾਡਾ ਤਾਂ ਕੰਮ ਨਹੀਂ ਖਾਣੇ ਖਾੜ ਜੱਕਾ, ਫਿਰ ਸਾਡਾ ਕੰਮ ਹੈ ਲੜਨਾ। ਤੂੰ ਤਾਂ ਸੋਨੂੰ ਵੀ ਉਹਨਾਂ ਚੜਿਆ। ਮੈਂ 2 ਦਿਨ ਪੱਤਰਕਾਰ ਨਾਲ ਮੇਰੀ ਗੱਲ ਹੋਈ ਆ, ਕਹਿੰਦੇ ਮਰਨ ਵਾਲੇ ਹੋ ਗਏ ਸੀਗੇ, ਤੇ ਵਿੱਚੀ ਹੋਏਗਾ ਤੁਹਾਨੂੰ ਉੱਤੇ ਪਤਾ ਲੱਗ ਹੀ ਜਾਊਗਾ। ਸਾਹ ਨਹੀਂ ਆਉਂਦਾ ਉੱਥੇ, ਪਰ ਗਾਹਾਂ ਨੂੰ ਤਜਰਬਾ ਦੱਸਦਾ ਮੈਂ ਤੈਨੂੰ। ਇੱਕ ਪਾਣੀ ਦੀ ਬੋਤਲ, ਇੱਕ ਗਿੱਲਾ ਕੱਪੜਾ, ਇੱਕ ਜੇਬ 'ਚ ਨੂਣ, 3 ਚੀਜ਼ਾਂ ਜ਼ਰੂਰ ਰੱਖੇ। ਨਹੀਂ ਉਹਦਾ ਚਲੋ ਅਕਾਲ ਪੁਰਖ ਨੇ ਅਗਵਾਈ ਕਰਨੀ ਹੈ। ਨਹੀਂ ਦੇਖੋ ਅਕਾਲ ਪੁਰਖ ਸਮਾਨ ਤਾਂ ਨਹੀਂ ਦਿੰਦਾ, ਅਕਾਲ ਪੁਰਖ ਤਾਂ ਜਦ ਆਪਾਂ ਨੂੰ ਜਾਣਾ ਪਊ। ਮੇਰਾ ਕਹਿਣ ਦਾ ਗਾਹਾਂ ਨੂੰ ਤਜਰਬੇ ਆ ਮਤਲਬ ਕਰਨਾ ਚਾਹੀਦਾ। ਉਹ ਮੁੰਡਿਆਂ ਨੇ ਬਹੁਤ ਹਿੰਮਤ ਕਰੀ ਹੈ, ਉਹਨਾਂ ਨੂੰ ਉਹਨਾਂ ਭਖਣ ਨਹੀਂ ਤਾਂ ਜਿਹੜੀ ਉਹ ਗਿੱਲੀਆਂ ਬੋਰੀਆਂ ਸੜਦੇ ਸੀ, ਜਿਹੜਾ ਤਜਰਬਾ ਤਾਂ ਉਹਨਾਂ ਨੂੰ ਵੀ ਕਰਿਆ। ਜਿਹੜਾ ਥੋੜ੍ਹਾ ਜਿਹਾ ਇੱਕ ਪਹਿਲਾਂ ਜ਼ਿਆਦਾ ਲਲਕਰਾ ਮਾਰਤਾ ਵੀ ਅਸੀਂ ਵੱਡੀਆਂ ਮਸ਼ੀਨਾਂ ਲੈ, ਉਹ ਤੇ ਸਰਕਾਰ ਤਿੱਖੀ ਕਹਿਦੀ ਹੈ ਜਾਂ ਮਜ਼ਬੂਤ ਕਹਿਦੀ, ਮਜ਼ਬੂਤੀ ਕਰ ਲਈ। ਜੰਗ ਹਮੇਸ਼ਾ ਵਾਸਤੇ ਗੁੱਤ ਲੜੀ ਨਹੀਂ ਹੁੰਦੀ ਹੈ, ਜੇ ਕੋਈ ਜੰਗ ਲੜਨੀ ਹੁੰਦੀ ਹੈ ਦੱਸਣਾ। ਤੁਹਾਡੀ ਇੱਕ ਚੀਜ਼ ਹੋਰ ਵੀ ਵਾਇਰਲ ਹੋ ਰਹੀ ਹੈ, ਕਹਿੰਦੇ ਕਿ ਸਾਨੂੰ ਤਾਂ ਮਾਰਕਸ ਨੇ ਦੱਸਿਆ ਕਿ ਜੇ ਦੁਸ਼ਮਣ 4 ਕਦਮ ਅੱਗੇ ਵੱਧਦਾ ਤਾਂ 2 ਕਦਮ ਪਿੱਛੇ ਹੋ। ਬਿਲਕੁਲ 100% ਗੱਲ ਹੈ, ਬਿਲਕੁਲ। ਦੁਸ਼ਮਣ ਦੀ ਅੱਖ ਦੇਖਣੀ ਪਊ ਤੁਹਾਨੂੰ। ਪਰ ਸਿੱਖ ਸਪਿਰਿਟ ਤਾਂ ਨਹੀਂ ਕਹਿੰਦੀ ਹੈ, ਸਿੱਖ ਸਪਿਰਿਟ ਤਾਂ ਨਹੀਂ ਕਹਿੰਦੀ। ਉਹ ਤਾਂ ਕਹਿੰਦੀ ਕਿ ਵੀ ਬਾਬਾ ਬੋਤਾ ਸਿੰਘ, ਗਰਜਾ ਸਿੰਘ ਵਰਗੇ ਵੀ ਪੈਦਾ ਕਰੇ ਨੇ। ਨਾ ਨਾ ਨਾ, ਮੇਰੀ ਗੱਲ ਸੁਣ ਲੈ। ਮੇਰਾ ਕਹਾ ਜਿੰਨੀਆਂ ਜੰਗਾਂ ਲੜੀਆਂ ਗਈਆਂ ਸਿੱਖਾਂ ਵੱਲੋਂ ਇੱਕ ਤਰ੍ਹਾਂ ਦੀਆਂ ਗੁਪਤ ਤੌਰ 'ਤੇ ਲੜੀਆਂ ਗਈਆਂ ਨੇ। ਮਤਲਬ ਦੁਸ਼ਮਣ ਨੂੰ ਪਤਾ ਨਹੀਂ ਲੱਗਣ ਦਿੱਤਾ, ਉਹਦੀ ਪਤਾ ਲੱਗਦਾ ਜੀ ਝਟਕ ਕੇ ਰਾਤ ਨੂੰ ਵਾਪਸ ਆ ਗਈ ਗੁਪਤ ਤੌਰ 'ਤੇ। ਚਮਕੌਰ ਦੀ ਗੜੀ ਦੀ ਜੰਗ ਲੜੀ ਗਈ ਆ, ਉਹ ਤਾਂ ਫਿਰ 1.25 ਲੱਖ ਨਾਲ ਇੱਕ ਲੜਾਤਾ ਸੀ। ਉਹ ਸਿੱਧੀ ਲੜੀ ਗਈ ਹੈ। ਮੇਰੀ ਗੱਲ ਸੁਣ, ਜੇ ਆਪਾਂ ਗੱਲ ਕਰੀਏ ਉਹ ਸਿੱਧੀ ਲੜੀ, ਉਹ ਠੀਕ ਆ, ਉਹ ਸਿੱਧੀ ਵੀ ਲੜੀ ਗਿਆ। ਉੱਥੇ ਫਿਰ ਨੁਕਸਾਨ ਵੀ ਵੱਡਾ ਹੋਇਆ। ਜੇ ਆਪਾਂ ਗੱਲ ਕਰ ਲਈਏ ਘੇਰੇ ਜਾ ਕੇ ਰਾਸ਼ਨ ਨਹੀਂ ਮਿਲਿਆ, ਰੋਟੀ ਨਹੀਂ ਮਿਲੀ, ਨੁਕਸਾਨ ਤਾਂ ਹੋਈ ਗਿਆ ਨਾ। ਮਤਲਬ ਜੇ ਥੋੜ੍ਹਾ ਜਿਹਾ ਚੁੱਪ ਚਪੀਤੇ ਜਾਂਦੇ ਇਹ ਇੰਨਾ ਸ਼ਾਇਦ ਉਹ ਨਾ ਉਹ ਕਰਦੇ। ਉਹਨਾਂ ਦਾ ਸਾਡਾ ਯਾਰ 2 ਗੱਲਾਂ ਕਰੀਆਂ ਵੀ ਪਹਿਲੀ ਵਾਰ ਤੁਸੀਂ ਦਿੱਲੀ ਆ ਗਏ ਹੈ, ਤੁਹਾਨੂੰ ਅਸੀਂ ਦਿੱਲੀ ਨਹੀਂ ਆਉਣ ਦਿੱਤਾ। ਇੱਕ ਤਾਂ ਸਾਡੀ ਉਹਨਾਂ ਨੇ ਇਹ ਗੱਲ ਤੋੜੀ ਪੁੱਜਾਂ ਨੂੰ ਕੀ ਕਹਾ, ਇਹੀ ਗੱਲ ਹੈਗੀ। ਆਊਗਾ ਸਮਾਂ ਜਾਵਾਂਗੇ ਦਿੱਲੀ ਵੀ ਕਿਤੇ ਨਾ। ਵੜਨ ਦੇਣਗੇ ਤੁਹਾਨੂੰ ਦਿੱਲੀ? ਇਹੀ ਸਵਾਲ। ਹਜੇ ਨਹੀਂ ਢਿੱਲੋਂ। ਮੈਂ ਨਾ, ਮੈਨੂੰ ਛੋਟੇ ਭਾਈ ਨੇ ਪੁੱਛਿਆ ਸੀ, ਕਹਿੰਦਾ ਇਹ ਲੜਾਈ ਦਾ ਕੀ ਹਿਸਾਬ ਹੁੰਦਾ? ਮੈਂ ਕਿਹਾ ਲੜਾਈ 10 ਸਾਲ ਤੋਂ ਲੈ ਕੇ 15 ਸਾਲ ਤੱਕ ਸਰਗਰਮ ਹੁੰਦੀ ਹੈ, ਤੁਰਤ ਨਹੀਂ ਹੁੰਦੀ। ਮੈਂ ਕਿਹਾ ਕੇਰਾਂ ਲੋਕ ਲੜਦੇ ਨੇ ਚੜ੍ਹ ਕੇ, ਫਿਰ 10-15 ਸਾਲ ਤੋਂ ਪਿੱਛੇ ਲੱਗਦੇ। ਮੈਂ ਇਤਿਹਾਸ ਦੀਆਂ ਗੱਲਾਂ ਦੱਸ ਸਕਦਾ ਗਾ। ਹੁਣ ਅਸੀਂ ਲੜ ਕੇ 2-2.5 ਸਾਲ ਹੀ ਹੋਣਗੇ ਆਪਾਂ ਨੂੰ ਲੜ ਕੇ ਆਇਆ ਨੂੰ, ਤੇ ਨਾਲ ਦੀ ਨਾਲ ਸ਼ੁਰੂ ਖੱਟਿਆ ਕੀ ਆ 2.5 ਸਾਲਾਂ 'ਚ? ਖੱਟਿਆ 3 ਕਾਲੇ ਕਾਨੂੰਨ ਵਾਪਸ, ਜਿਹੜੇ ਵੱਡੇ ਜਿਹੜੇ ਉਹਦਾ ਤੁਹਾਡੇ ਤੋਂ ਤਾਂ ਪੁੱਛੇ ਨਹੀਂ ਗਿਆ। ਉਹ ਤਾਂ ਪ੍ਰਧਾਨ ਮੰਤਰੀ ਸਾਹਿਬ ਨੇ ਖੁਦ ਹੀ ਕਹਿਤਾ ਸੀ ਕਿ ਕਈਆਂ ਨੂੰ ਮੈਂ ਸਮਝਾ ਨਹੀਂ ਸਕਿਆ ਵੀ ਇਸੇ ਕਰਕੇ ਵਾਪਸ ਲੈ ਰਹੇ ਆ ਇਹ ਚੀਜ਼। 2 ਮੱਲ ਘੋੜਦੇ ਹੁੰਦੇ ਨੇ, ਇੱਕ ਮੱਲ ਥੋੜਾ ਜਿਹਾ ਕਮਜ਼ੋਰ ਹੁੰਦਾ, ਜਿਹੜਾ ਤਾਕੜਾ ਹੁੰਦਾ ਉਹਨੂੰ ਢਾਉਂਦਾ ਨਹੀਂ। ਤੁਸੀਂ ਤਾਂ ਉਸ ਦਿਨ ਮੇਰੀ ਗੱਲ ਤਾਂ ਸੁਣ ਲੈ। ਉਹਦਾ ਇੱਥੋਂ ਹੱਥ ਦੱਬ ਕੇ ਖੜੇ ਨੂੰ ਮਨਾ ਆਉਂਦਾ, ਉਹਨੂੰ ਕਹਿੰਦੇ ਖੜਾ ਮਨਾ ਲਿਆ। ਮੋਦੀ ਅਸੀਂ ਖੜਾ ਮੰਨ ਲਿਆ, ਜੇ ਮੋਦੀ ਨੇ ਪਹਿਲਾਂ ਕਰਨ ਤੋਂ ਪਹਿਲਾਂ ਹੀ ਕਰ ਦਿੰਦਾ। ਤੁਸੀਂ ਤਾਂ ਉਸ ਦਿਨ ਚੰਡੀਗੜ੍ਹ ਸੀ ਜਿੱਦਾਂ ਮੀਟਿੰਗ ਚੱਲ ਰਹੀ ਸੀ ਤੁਹਾਡੀ, ਜਿੱਦਣ ਐਲਾਨ ਹੋਇਆ? ਨਹੀਂ, ਮੈਂ ਮਾਨਸਾ ਸੀ। ਮੈਂ ਪੰਜਾਬ 'ਚ ਹੀ ਸੀ। ਮਾਨਸਾ ਮੈਂ 9 ਵਜੇ ਗੱਡੀ ਚੜ੍ਹਨਾ ਸੀ। ਇੱਕ ਮੈਨੂੰ ਪੱਤਰਕਾਰ ਦਾ ਕਿਸੇ ਦਾ ਫੋਨ ਆਇਆ ਵੱਡੇ ਦਾ, ਮਤਲਬ ਫਿਰ ਹੁਣ ਯਾਦ ਨਹੀਂ ਕਿਹੜੇ ਦਾ ਆਇਆ, ਤੇ ਉਹ ਕਹਿੰਦਾ ਵੀ ਐਲਾਨ ਹੋਣ ਵਾਲਾ। ਮੈਂ ਸੜਾ ਕਹਿੰਦਾ ਨਾ ਵੀ ਮੈਨੂੰ ਨਹੀਂ ਲੱਗਦਾ ਹਜੇ ਕੋਈ ਗੱਲ ਹੋਊਗੀ। ਚੱਲ ਇਹਨੇ ਗੱਡੀ ਆ ਗਈ, ਮੈਂ ਚੜ੍ਹ ਗਿਆ, ਗੱਡੀ ਬੈਠਾ, ਉਹਦੀ ਐਲਾਨ ਹੋ ਗਿਆ। ਮਤਲਬ ਬਸ ਫਿਰ ਮੇਰਾ ਫੋਨ ਤਾਂ ਬੰਦ ਹੀ ਨਹੀਂ ਹੋਇਆ ਉੱਥੇ ਦਿੱਲੀ ਤੇ। ਐਡਾ ਵੱਡਾ ਚਿਹਰਾ ਬਣ ਜਾਣਾ ਰੁਲਦੂ ਸਿੰਘ ਮਾਨਸਾ ਦਾ, ਫਿਰ ਇੱਕਦਮ ਥੱਲੇ ਨੂੰ ਡਾਊਨਫਾਲ ਤੇ ਆ ਜਾਣਾ, ਇਹ ਕੀ ਕਾਰਨ ਬਣਿਆ? ਮੇਰੀ ਕਿਹੜਾ ਤਨਖਾਹ ਘਟ ਗਈ? ਮਤਲਬ ਵੀ ਮੈਂ ਥੱਲੇ ਆ ਗਿਆ, ਮੈਨੂੰ ਪਹਿਲਾਂ ਮੈਂ ਵੱਡਾ ਅਫਸਰ ਲੱਗਿਆ ਸੀ, ਹੁਣ ਮੈਨੂੰ ਛੋਟਾ ਲਾਤਾ। ਰੁਲਦੂ ਸਿੰਘ ਤਾਂ ਉਹੀ ਹੈ, ਉਹੀ ਮੇਰੇ ਕੋਲ ਪੱਤਰਕਾਰ ਇੱਕ ਰੋਜ਼ ਆਉਂਦੇ ਨੇ। ਮਤਲਬ ਜੇ ਮੈਂ ਛੋਟਾ ਚਿਹਰਾ ਹੁੰਦਾ ਪੱਤਰਕਾਰ ਕਿਉਂ ਮੇਰੇ ਕੋਲ ਆਉਂਦੇ? ਤੇ ਤੋਂ ਪਹਿਲਾਂ 2 ਪਹਿਲਾਂ ਆ ਕੇ ਗਏ ਨੇ, 5 ਪਰਸੋਂ ਆ ਕੇ ਗਏ ਸੀ। ਉਹਨਾਂ ਨੇ ਵੀ ਪੁੱਛਿਆ ਕੋਈ ਸਵਾਲ? ਸਾਰੇ ਪੁੱਛੇ ਨੇ, ਮਤਲਬ ਹਾਂ ਪੂਰੇ ਜੱਜ ਕੇ। ਜੇ ਮੇਰਾ ਚਿਹਰਾ ਛੋਟਾ ਹੋਇਆ ਹੁੰਦਾ ਜਾਂ ਰੁਲਦੂ ਸਿੰਘ ਦਾ, ਫੇਰ ਤਾਂ ਮੈਨੂੰ ਛੱਡਦੇ, ਪੱਤਰਕਾਰ ਹੀ ਛੱਡ ਦਿੰਦੇ ਵੀ ਕੌਣ ਨੂੰ ਜਾਣਾ ਚਾਹੀਦਾ ਬੁੜੇ ਕੋਲੇ ਛੱਡੋ ਪਰੇ। ਨਾ ਤਾਂ ਬੁੜੇ ਨੇ ਲੜਨਾ ਛੱਡਿਆ, ਤੇ ਨਾ ਮੇਰੇ ਕੋਲ ਸਤਿਕਾਰਯੋਗ ਪੱਤਰ ਆ ਹੁਣ ਫਟੇ ਨੇ। ਨਹੀਂ, ਅਸੀਂ ਤਾਂ 2 ਗੱਲਾਂ ਨੂੰ ਲੈ ਕੇ ਆਏ ਆ। ਇੱਕ ਤਾਂ ਵੀ ਤੁਸੀਂ ਦਿੱਲੀ ਕਦੋਂ ਜਾ ਰਹੇ ਹੋ, ਤੇ ਇੱਕ ਰਾਸ਼ਨ ਵਾਲੀ ਗੱਲ ਨੂੰ ਲੈ ਕੇ ਆਏ ਸੀ। ਦਿੱਲੀ 14 ਤਰੀਕ ਅਗਲੀ ਮਹੀਨੇ। ਹਾਂ, ਪੰਚਾਇਤ ਇੱਕ ਦਿਨ ਲਈ, ਨਾਲੇ ਇੱਕ ਦਿਨ ਲਈ ਇੱਕ ਦਿਨ ਲਈ। ਉੱਥੇ ਕਿੰਨੇ ਕੁ ਬੰਦੇ ਜਾਂਦੇ ਨੇ ਉਹ ਦੇਖੋ। ਕਹਿੰਦੇ ਧਾਰਾ 144 ਲਾਈ ਹੋਈ ਆ। ਉਹ ਤਾਂ ਆਹੀ ਜਿਹਦੇ ਲੱਡੂ ਚੀਜ਼ਾਂ ਲਾਉਂਦੇ ਹੀ ਰਹਿੰਦੇ ਹੁੰਦੇ ਸਾਰਾ ਕੁਝ। ਤੂੰ ਦੇਖਿਆ ਉੱਥੇ
ਸੁਪਰੀਮ ਕੋਰਟ ਨੇ ਉਹ ਕਮੇਟੀ ਨਹੀਂ ਬਣਾਤੀ ਸੀ ਵੀ ਆਹ ਸਮਝੌਤਾ ਕਰੂਗੀ, ਇਹ ਕਾਨੂੰਨਾਂ ਪਰ ਉਹ ਕਰੂਗੀ। ਕੀ ਕਿਹਾ ਸੀ ਫਿਰ ਵੀ ਅਸੀਂ ਕਿਸੇ ਦੀ ਨਹੀਂ ਮੰਨਦੇ, ਸਰਕਾਰ ਉਦੋਂ ਤਕੜੀ ਤਾਂ ਹੈ ਨਹੀਂ। ਦਿੱਤਾ ਸੀ ਜਵਾਬ। ਮੇਰੀ ਗੱਲ ਸਮਝੀ ਨਾ, ਇਹ ਲੜਨ ਆਏ ਰੁਕੋ। ਮੈਂ ਐ ਨਹੀਂ ਕਹਿੰਦਾ ਮੈਂ ਡੱਲੇ ਨੂੰ ਨਾ ਸਾਡੇ ਕਿਸੇ ਲੀਡਰ ਨੂੰ ਮੈਂ ਕਹਾਂ ਕੋਈ ਪੈਸਿਆਂ 'ਚ ਬੇਈਮਾਨ ਹੈ, ਨਾ ਡੱਲੇ ਵਾਲਾ ਬੇਈਮਾਨ ਹੈ, ਨਾ ਰਾਜੇ ਵਾਲਾ ਬੇਈਮਾਨ ਹੈ, ਕੋਈ ਵੀ ਬੇਈਮਾਨ ਨਹੀਂ। ਇਮਾਨਦਾਰੀ ਨਾਲ 40 ਸਾਲ ਦੇ ਉਹਦੇ ਘਰੋਂ ਕੰਮ ਛੱਡ ਕੇ ਲੱਗੇ ਹੋਏ ਹਾਂ ਅਤੇ ਲੱਗੇ ਰਹਾਂਗੇ, ਆਖਰੀ ਦਮ ਤੱਕ ਲੜਾਂਗੇ। ਮੇਰਾ ਕਹਿ ਲੈ 73 ਸਾਲ ਦੀ ਉਮਰ ਹੋ ਗਈ, 7 ਸਾਲ ਰੱਬ ਹੋਰ ਦਿਓ। ਕਿਤੇ ਇਹ ਤਾਂ ਨਹੀਂ ਹੈਗਾ ਵੀ ਨੌਜਵਾਨਾਂ ਦੀਆਂ ਲਾਸ਼ਾਂ ਤੇ ਰਾਜਨੀਤੀ ਖੇਡੀ ਜਾਂਦੀ ਹੈ। ਗਲਤ ਹੈ ਗੱਲ, ਗਲਤ ਹੈ। ਢਿੱਲੋਂ ਮੇਰੀ ਗੱਲ ਤਾਂ ਸੁਣ ਲੈ। ਚੱਲ ਸਾਡਾ ਡੱਲਿਆ ਸਾਹਿਬ ਨੇ ਇੱਕ ਅੰਦੋਲਨ ਸ਼ੁਰੂ ਕਰ ਲਿਆ, ਇੱਕ ਸਾਡਾ ਨੌਜਵਾਨ ਸ਼ਹੀਦ ਹੋ, ਇੱਕ ਹੋ ਗਿਆ ਨਾ। ਡੱਲਿਆਂ ਨੂੰ ਗਾਲਾਂ ਕੱਢੀ ਜਾਂਦੇ ਨੇ, ਮੈਂ ਦੇਖੀ ਜਾਂਦਾ ਵੀਡੀਓ, ਉਹਨੇ ਮਰਵਾ ਤੇ ਪੁੱਤ ਇਹਨੇ ਆ ਕਰਤਾ। ਅੱਜ ਹੀ ਅਖਬਾਰ 'ਚ ਖਬਰ ਹੋਈ ਹੈ, ਪਤਾ ਨਹੀਂ ਗੰਗਾ 'ਤੇ ਨਹਾਉਣ ਜਾਂਦੇ, ਕਿੱਥੇ ਨਹਾਉਣ ਜਾਂਦੇ ਸੀ, ਟਰਾਲੀ ਉਲਟ ਗਈ, 24 ਮਰ ਗਏ। ਫਿਰ ਉਹ ਧਾਰਮਿਕ ਲੋਕਾਂ ਨੂੰ ਕਿਉਂ ਨਹੀਂ ਪੁੱਛਦੇ ਤੁਸੀਂ ਜਾ ਕੇ ਵੀ ਆਹ ਕੀ ਕਰੀ ਜਾਂਦੇ ਹੋ, ਕਿਉਂ ਲੋਕਾਂ ਨੂੰ ਪੁੱਠੇ ਰਸਤੇ ਪਾਉਂਦੇ ਹੋ? ਉਹ 24 ਮਰ ਗਏ, ਕੋਈ ਨਹੀਂ ਉਹਨੂੰ ਪੁੱਛਦਾ ਵੀ ਇਹਨਾਂ ਨੇ ਸੱਦ ਕੇ ਜਾਂ ਕੋਈ ਆਹ ਕਰਕੇ ਮਤਲਬ ਪਖੰਡਬਾਜ਼ੀ ਕਰਕੇ ਮਾਰਤੇ, ਮਤਲਬ ਉਹਦਾ ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਪਿਛਲੇ ਅੰਦੋਲਨ ਦੇ ਵਿੱਚੋਂ ਕੀ ਸਿੱਖਿਆ? ਤੇ ਯਾਰ ਪਿਛਲੇ ਕੋਈ 40 ਸਾਲ ਦੇ ਲੱਗੇ ਹੋਏ ਸਿੱਖਣ ਨੂੰ ਤਾਂ ਸਾਰਾ ਕੁਝ ਸਿੱਖਦੇ। ਇਹ 'ਚ ਥੋੜਾ ਜਿਹਾ ਜਿਹੜਾ ਵੱਡਾ ਅੰਦੋਲਨ ਸੀ ਉਹ ਪਿਛਲੇ ਹੀ ਹੋਇਆ ਨਾ, ਇਹ 'ਚੋਂ ਏਕਤਾ ਸਿੱਖੀ ਹੈ, ਫਿਰ ਕਰੀ ਤਾਂ ਹੈ ਨਹੀਂ। ਇਹ 'ਚੋਂ ਗੱਲਬਾਤ ਸਿੱਖੀ ਹੈ। ਡੱਲਿਆ ਨਹੀਂ ਕਰਦਾ, ਅੱਜ ਤੱਕ ਕਰਨ ਨੂੰ ਤਿਆਰ ਹਾਂ, ਇਹ ਤਾਂ ਤਿਆਰ ਹਾਂ, ਤਿਆਰ ਹੋ ਬਿਲਕੁਲ 100%। ਮੈਂ ਇਕੱਲਾ ਨਹੀਂ, ਮੈਂ ਸਾਰੇ ਸਾਡੇ ਮੋਰਚੇ ਦੀ ਜ਼ਿੰਮੇਵਾਰੀ ਲੈਂਦਾ। ਹਾਂ SSM ਦੀ ਜਾਂ SKM ਦੀ? ਪੰਜਾਬ ਦੀਆਂ ਜਥੇਬੰਦੀਆਂ ਦੀ। ਪੰਜਾਬ ਦੇ ਵਿੱਚ ਵੀ ਹੁਣ 2 ਮੋਰਚੇ ਬਣੇ ਨੇ, SSM ਆ ਸਾਡਾ ਸਮਾਜ ਮੋਰਚਾ। ਸਾਡੇ ਵਾਲੂ ਸਿਆਸੀ ਕਹਿੰਦੇ ਯਾਰ, ਤੂੰ ਜਿਵੇਂ ਡੱਲੇ ਵਾਲ ਕਹਿੰਦਾ ਹੁੰਦਾ ਹੈ। ਹਾਂ ਕੀ SKM ਕਹਿੰਦੇ, ਕੁਛ ਵੀ ਕਹਿੰਦੇ, ਮੈਂ ਤਿਆਰ ਹਾਂ, ਕਦ ਸਾਰਿਆਂ ਦੀ ਜ਼ਿੰਮੇਵਾਰੀ ਲੈਣਾ। ਤੂੰ ਐਂ ਕਰ ਡੱਲੇ ਨਾਲ ਮੇਰੀ ਇੰਟਰਵਿਊ ਲੱਗਿਆ, ਮੈਂ ਸਾਡੀ ਕਮੇਟੀ ਨੂੰ ਕਰਕੇ ਵੀ ਗੱਲ ਕਰਨ ਦੋ। ਤੁਸੀਂ ਫੋਨ ਲਾ ਲਓ ਨਾ, ਫਿਰ ਚੱਲਦੀ ਇੰਟਰਵਿਊ। ਕਿਹਨੂੰ? ਡੱਲੇਵਾਲ ਸਾਹਿਬ। ਨਹੀਂ ਮੈਂ ਪਤਾ ਤਾਂ ਲੱਗੇ ਨਾ ਕਰ ਰਹੇ ਹੋ। ਕੋਈ ਜਰਨਲ ਲੜਾਈ ਲੜਦਾ ਹੋਵੇ, ਉਹਨੂੰ ਲੜਦੇ ਨੂੰ ਛੇੜਨਾ ਚਾਹੀਦਾ। ਫੋਨ ਲਾ ਲਓ ਨਾ, ਅਸੀਂ ਵੀ ਮੰਨ ਜਾਾਂਗੇ ਵੀ ਡੱਲੇਵਾਲ ਸਾਹਿਬ ਨਾਲ ਤੁਸੀਂ ਏਕਤਾ ਕਰ। ਮੇਰੀ ਗੱਲ ਸਾਹਿਬ ਸੁਣੋ, ਜਦੋਂ ਜਰਨਲ ਲੜਾਈ ਲੜਦਾ ਹੁੰਦਾ ਉਹਨੂੰ ਨਹੀਂ ਬੜਾ ਛੇੜਨਾ ਤਾਂ ਬੁਲਾਈਦਾ ਹੁੰਦਾ, ਬਹੁਤ ਉਲਝ ਜਾਂਦਾ। ਉਹਨੂੰ ਪਤਾ ਉਹਦੀ ਜਾਨ ਨੂੰ ਕੀ ਬਣੀ ਹੁੰਦੀ ਹੈ। ਜਿਹੜਾ ਬੰਦਾ ਆਗੂ ਹੁੰਦਾ ਉਹ ਤਾਂ ਲੋਕ ਆਇਆ ਕਰਤਾ ਬਾਹ ਕਰਤਾ, ਆਗੂ ਦੀ ਪਤਾ ਜਾਨ ਨੂੰ ਬਣੀ ਹੁੰਦੀ ਹੈ ਵੀ ਇੱਥੇ ਕੋਈ ਘਟਨਾ ਵਾਪਰ ਜਾਣ। ਮੈਂ ਨਹੀਂ ਕਹਿੰਦਾ ਵੀ ਡੱਲੇ ਨੂੰ ਨਹੀਂ ਚਿੰਤਾ ਗੱਲ ਹੋਈ ਆ ਉਦੋਂ ਦੀ, ਕਦੇ ਫੋਨ ਤੇ ਗੱਲ ਹੋਈ ਆ ਵੀ ਭਾਈ ਆਹ ਨੁਕਸਾਨ ਹੋ ਰਿਹਾ ਤੁਹਾਡਾ? ਤੁਹਾਡੇ ਰਾਹੀਂ ਹੁੰਦੀ ਇੱਕ ਦੋ, ਉਹਨੂੰ ਮੈਂ ਕਹਿੰਦਾ ਨਾ, ਮੈਨੂੰ ਕਹਿ ਦਿੰਦਾ ਬਸ। ਨਹੀਂ ਉਦਾਂ ਸਿੱਧੀ ਗੱਲ ਨਹੀਂ ਹੋਈ ਫੋਨ ਤੇ? ਸਿੱਧੀ ਨਹੀਂ, ਮੇਰੇ ਨਾਲ ਜਗਿੰਦਰ ਨਾਲ ਤਾਂ ਹੁੰਦੀ ਰਹਿੰਦੀ ਹੈ। ਚਾਹੁੰਦੇ ਹੋ? ਕਿਵੇਂ ਚਾਹੁੰਦੇ ਹੋ ਤੁਸੀਂ ਗੱਲ ਕਰਨੀ? ਨਹੀਂ ਮੈਂ ਹਜੇ ਨਹੀਂ। ਅਸੀਂ ਲਾ ਕੇ ਦਈਏ ਫੋਨ? ਨਹੀਂ ਮੈਂ ਹਜੇ ਮੈਂ ਨਾ, ਫਿਰ ਮੈਂ 6 ਮੈਂਬਰੀ ਕਮੇਟੀ ਤੋਂ ਬਾਗੀ ਨਾ ਹੋ ਸਕਦਾ। 6 ਮੈਂਬਰੀ ਕਮੇਟੀ ਨਾਲੇ ਕਹਿੰਦੇ ਏਕਤਾ ਕਰਨੀ, ਨਹੀਂ ਮੈਂ 6 ਮੈਂਬਰੀ ਕਮੇਟੀ ਕਰੂ। ਕਾਹਦੇ ਵਾਸਤੇ ਚੁਣਦੇ ਨੇ ਆਗੂ ਆਪਾਂ? ਮੇਰੀ ਗੱਲ 6 ਮੈਂਬਰੀ ਕਮੇਟੀ ਕਹਿੰਦੇ ਹਾਂ ਤੈਂ ਕਿਉਂ ਕਰਿਆ? ਤੈਨੂੰ ਤਾਂ ਸਾਡੇ ਮੋਰਚੇ ਪਤਾ ਵੀ ਫਿਰ ਸਜ਼ਾ ਵੀ ਮਿਲਦੀ ਹੈ ਬੰਦੇ ਨੂੰ ਜੇ ਕੋਈ ਗਲਤ ਕੰਮ ਕਰ ਜੇ। ਉਹ ਤੂੰ 6 ਮੈਂਬਰੀ ਕਮੇਟੀ ਕਿਉਂ ਬਣਾਈ? ਤੂੰ ਆਪ ਸਿੱਧੀ ਗੱਲ ਲੱਗਿਆ ਕਰਨ। 6 ਮੈਂਬਰੀ ਫੋਨ ਕਰੇ, 6 ਮੈਂਬਰੀ ਉਹਦੇ ਕੋਲੇ ਜਾਵੇ, ਡੱਲਿਆ ਦੀ ਕਮੇਟੀ ਫੋਨ ਕਰੇ ਉਹਨਾਂ ਦੇ ਕੋਲੇ ਜਾਵੇ। ਮੈਂ ਸਿੱਧਾ ਨਹੀਂ ਕਰਦਾ। ਲੋਕ ਵੱਡੇ ਜਾਂ ਕਮੇਟੀ? ਲੋਕ ਵੱਡੇ। ਲੋਕ ਤਾਂ ਚਾਹੁੰਦੇ ਨੇ ਵੀ ਰੁਲਦੂ ਸਿੰਘ ਮਾਨਸਾ ਵੀ ਧਰਨੇ ਦੇ ਵਿੱਚ ਆਵੇ। ਆਹੋ ਠੀਕ ਹੈ, ਚੰਗੀ ਗੱਲ ਹੈ। ਜਿਹੜਾ ਦਿਲੋਂ ਬੰਦਾ ਕੋਈ ਗੱਲ ਇਹ ਕਹਿੰਦਾ ਵੀ ਆਉਣਾ ਚਾਹੀਦਾ, ਅੱਛੀ ਬਾਤ ਹੈ। ਪਰ ਇੱਕ ਪਾਸੇ ਤਾਂ ਸਾਨੂੰ ਕਹਿੰਦੇ ਨੇ ਇਹ ਕਮਜ਼ੋਰ ਨੇ, ਇਹ ਲੜ ਨਹੀਂ ਸਕਦੇ, ਉਹੀ ਮਤਲਬ ਆਪਦੀਆਂ ਇੰਟਰਵਿਊਆਂ ਪਾਉਂਦੇ ਨੇ, ਉਹ ਨਕੰਮੇ ਨੇ, ਉਹ ਡਰਦੇ ਨੇ। ਇੱਕ ਪਾਸੇ ਕਹਿੰਦੇ ਤੁਸੀਂ ਜਾਂਦੇ ਕਿਉਂ ਨਹੀਂ? ਹੁਣ ਜਦੋਂ ਅਸੀਂ ਡਰਦੇ ਹਾਂ, ਅਸੀਂ ਨਕੰਮੇ ਹਾਂ, ਫਿਰ ਸਾਨੂੰ ਉੱਥੇ ਜਾਣ ਬਾਰੇ ਕਹਿਣ ਦੀ ਕੀ ਲੋੜ ਹੈ? ਨਾ ਜ਼ਿੰਦਗੀ ਵੀ ਡਰੀ। ਉਹ ਤਾਂ ਲੋਕ ਕਹਿੰਦੇ ਨੇ ਨਾ, ਜਿਹੜੇ ਅੰਦੋਲਨ ਨੂੰ ਖਰਾਬ ਕਰਨਾ ਚਾਹੁੰਦੇ ਨੇ, ਉਹ ਸਾਰੇ ਲੋਕ ਨਹੀਂ, ਜਿਹੜੇ ਸ਼ਰਾਰਤੀ ਖਰਾਬ। ਧੰਨ ਹੈ ਵੀ ਜਿਹੜੀ ਲੀਡਰਸ਼ਿਪ ਉਹ ਉੱਥੋਂ ਕੱਢ ਲਈ। ਕਰੋ ਸਵਾਲ ਕੀ ਹੋ ਜਾਂਦਾ ਫਿਰ? ਹੈ ਕਰੋ ਸਵਾਲ ਕੀ ਹੋ ਜਾਂਦਾ ਫਿਰ? ਕਿਵੇਂ ਤੁਸੀਂ ਕਹਿੰਦੇ ਹੋ ਧੰਨ ਨਾਲ ਲੀਡਰਸ਼ਿਪ ਉੱਥੋਂ ਕੱਢ ਲਈ? ਹਾਂ ਸਭ ਦੇ ਸਿਆਣਪ ਨਾਲ ਨੁਕਸਾਨ ਫਾਇਦਾ ਵੱਧ ਕਰਿਆ, ਨੁਕਸਾਨ ਘੱਟ ਹੋਣ ਦਿੱਤਾ। 700 ਬੰਦਾ ਉੱਥੇ ਅੰਦੋਲਨ ਦੀ ਭੇਟ ਚੜ ਗਿਆ। ਚਲੋ ਉਹ ਮੇਰਾ ਖਿਆਲ ਹੈ ਉਹ 2 3 4 ਪਿੰਡ ਦੀ, 4 ਪਿੰਡ ਦੀ। ਉੱਥੇ 4 ਪਿੰਡਾਂ ਦਾ 12 ਮਹੀਨੇ 13 ਦਿਨਾਂ 'ਚ 750 ਬੁੱਢੇ, ਨੌਜਵਾਨ, ਇਸਤਰੀਆਂ, ਕੋਈ ਛੋਟੀ ਉਮਰ ਦਾ ਸ਼ਹੀਦ ਹੋ ਗਏ। ਮਿਲੇ ਉਹਨਾਂ? ਮੇਰੀ ਗੱਲ ਸੁਣ ਲੈ, ਜਿਹੜੀ ਮੈਂ ਤੈਨੂੰ ਸਵਾਲ ਦਾ ਜਵਾਬ ਤੇ ਢਿੱਲੋਂ ਸਾਹਿਬ
4 ਪਿੰਡਾਂ 'ਚ 12 ਮਹੀਨੇ ਮਿਲ ਕੇ ਮੌਤਾਂ ਗਿਣਨੀ ਕਿੰਨੀਆਂ ਹੋਣਗੀਆਂ ਪਿੰਡ 'ਚ ਮਿਲੇ ਉਹਨਾਂ ਖੜੀ ਮੇਰੀ ਜਿਹੜੀ ਗੱਲ ਮੈਂ ਇਹੀ ਪੁੱਛ ਰਿਹਾ ਵੀ ਉਹਨਾਂ ਪਰਿਵਾਰਾਂ ਨੂੰ ਮਿਲੇ ਹੋ ਬਾਅਦ ਚੋਂ ਅੰਦੋਲਨ 2.5 ਸਾਲ ਨਹੀਂ ਉਹ ਸਾਰ ਨਹੀਂ ਮਿਲ ਜਾ ਜਿਵੇਂ ਕੋਈ ਮੇਰੀ ਜਥੇਬੰਦੀ ਦੇ ਜਿੰਨੇ ਹੈਗੇ ਨੇ ਉਹਨਾਂ ਨੂੰ ਮੈਂ ਮਿਲਦਾ ਜਿਹੜੀ ਜਥੇਬੰਦੀ ਜੁੜੇ ਨੇ ਜਿਹੜੇ ਨਹੀਂ ਨਾਲ ਜੁੜੇ ਤਾਂ ਜਿਹੜੇ ਲਵੇ ਉਹ ਜਾ ਕੇ ਉਹਨਾਂ ਨੂੰ ਮਿਲਦੇ ਮੇਰਾ ਖਿਆਲ ਉਹ ਪਿੰਡਾਂ 'ਚ ਕਿਹੜਾ ਉਦੋਂ ਮੌਤਾਂ ਨਹੀਂ ਹੋਈਆਂ 4 ਪਿੰਡਾਂ 'ਚ ਮੇਰਾ ਕਹਾ ਉਦੋਂ ਉੱਥੇ ਤਾਂ 7 ਪਿੰਡਾਂ 'ਚ ਉਦੋਂ 14 ਹੋ ਗਈਆਂ ਇਹ ਮੌਤ ਤਾਂ ਆਉਣੀ ਹੈ ਚਾਹੇ ਅਸੀਂ ਲੜਾਈ ਜਾਂ ਚਾਹੇ ਕਾਸੇ ਜਾਂ ਜ਼ਿਆਦਾ ਨੁਕਸਾਨ ਕਦੋਂ ਹੁੰਦਾ ਹੈਗਾ ਵੀ ਕੋਈ ਅਸੀਂ ਲੜਾਈ ਜ਼ਿਆਦਾ ਤਿੱਖੀ ਕਰ ਬੈਠੇ ਜਿਵੇਂ ਸਾਡਾ ਹੁਣ ਇੱਕ ਨੌਜਵਾਨ ਸ਼ਹੀਦ ਹੋਇਆ ਠੀਕ ਹੈ ਨਾ ਗੱਲ ਵੀ ਉਦੋਂ ਸਾਨੂੰ ਬਚ ਕੇ ਚੱਲਣ ਦੀ ਲੋੜ ਹੈ ਉਹਨੂੰ ਬਚਾ ਕੇ ਰੱਖਣ ਦੀ 26 ਜਨਵਰੀ ਨੂੰ ਵੀ ਹੋਇਆ ਸੀ ਨਵਰੀਤ ਸ਼ਹੀਦ ਹਾਂ ਉਹ ਵੀ ਗੋਲੀ ਲੱਗੀ ਸੀ ਮਤਲਬ ਜਿਹੜੇ ਨੇ ਉਦੋਂ ਸ਼ਰਾਰਤ ਕੀਤੀ ਰੌਲਾ ਪਾਇਆ ਸ਼ਰਾਰਤ ਦਾ ਕਿਸਾਨ ਆਗੂ ਹੀ ਕਰਦੇ ਨੇ ਸਟੇਜਾਂ ਦੇ ਉੱਪਰੋਂ ਭਾਸ਼ਣ ਦਿੰਦੇ ਰਹੇ ਕਿਸਾਨ ਅੱਜ ਵੀ ਉਹ ਭਾਸ਼ਣ ਉਵੇਂ ਜ਼ਿਕਰੀ ਪਏ ਨੇ ਕਿ ਅਸੀਂ ਹਿੱਕ ਤੇ ਨੱਚਣਾ ਚੜ ਕੇ ਅਸੀਂ ਦੱਸਣਾ ਦਿੱਲੀ ਨੂੰ ਵੀ ਅਸੀਂ ਪੰਜਾਬ ਤੋਂ ਆਏ ਆ ਇੱਕ ਟਰੈਕਟਰ ਦੇ ਮਗਰ 2 ਟਰੈਕਟਰ ਪਾ ਕੇ ਲਾਓ ਕਿਹਾ ਨਹੀਂ ਇਹ ਬਿਲਕੁਲ ਲਈ ਦੋ ਲਗਾਈ ਤੇ ਇੱਕ ਚਟਾ ਲੱਕੜ ਤੰਬੜਤੀ ਰਾਸਣ ਤੀ 5 ਮਹੀਨੇ ਨਹੀਂ ਉਸ ਤੋਂ ਬਾਅਦ ਜੋ ਕਿਹਾ ਵੀ 26 ਵੀ ਜਿਵੇਂ ਤੁਸੀਂ ਪਹਿਲਾਂ ਆਏ ਸੀ ਇੱਕ ਟਰੈਕਟਰ ਮਗਰ 2 ਟਰਾਲੀਆਂ ਪਾ ਕੇ ਉਵੇਂ ਟਰੈਕਟਰ ਲੈ ਕੇ ਆਓ ਅਸੀਂ ਕੁਛ ਕਹਿਤਾ ਸਟੇਜਾਂ ਤੋਂ ਜਦੋਂ ਅਸੀਂ ਰੋਕਤਾ ਤੇ ਰੁਕ ਜਾਣਾ ਸੀ ਵੀ ਜਾਣਾ ਨਹੀਂ ਵੀ ਅਸੀਂ ਤਾਂ ਚਲ ਕੁਛ ਵੀ ਕਹਿਦਾ ਲੀਡਰ ਐਲਾਨ ਕਰਤਾ ਯਾਰ ਮੁੱਕ ਗਿਆ ਫੈਸਲਾ ਮੈਂ ਕਹਿੰਦਾ ਡੱਲੇਵਾਲ ਸਾਹਿਬ ਗਏ ਡੱਲੇਵਾਲ ਸਾਹਿਬ ਸਾਰਾ ਜ਼ੋਰ ਲਾ ਰਹੇ ਵੀ ਮੇਰੀ ਸਹੁੰ ਖਾਓ ਗਾਹ ਨਹੀਂ ਜਾਣਾ ਸਿਆਣਪ ਹੈ ਲੀਡਰ ਦੀ ਮੰਨੀ ਉਹ ਕਹਿੰਦਾ ਮੇਰੀ ਸਹੁੰ ਖਾਓ ਗਾਹ ਨਹੀਂ ਜਾਣਾ ਮੈਂ ਤੁਸੀਂ ਗਾਹ ਨਹੀਂ ਜਾਣਾ ਔਰ ਫਿਰ ਤਾਂ ਮਗਰਲੇ ਪਾਸੇ ਰਹੋ ਲੀਡਰ ਦੇ ਜੇ ਮਤਲਬ ਉਹ ਲੀਡਰ ਹਜੇ ਪਿੱਛੇ ਖੜੇ ਨੇ ਤੇ 4 ਘੰਟੇ 8 ਘੰਟੇ ਪਹਿਲਾਂ ਪਹੁੰਚ ਜਾਂਦੇ ਨੇ ਬੰਦੇ ਮਤਲਬ ਉਹਦਾ ਕਾਰਨ ਕੀ ਹੈ ਮੈਂ ਕਹਿੰਦਾ ਚਾਹੇ ਜਜ਼ਬਾਤ ਨੇ ਸਾਡੇ ਨੌਜਵਾਨਾਂ ਦੇ ਪਰ ਲੀਡਰ ਦੀ ਮੰਨ ਕੇ ਤਾਂ ਜਾਣ ਜਿਹੜੀ ਲੀਡਰ ਕੁਛ ਕਹਿੰਦਾ ਲੀਡਰ ਕਹਿੰਦਾ ਤੁਸੀਂ ਮੇਰੀ ਸਹੁੰ ਖਾਓ ਹੋਰ ਲੀਡਰ ਕੀ ਕਹਿ ਸਕਦਾ ਹੈਗਾ ਪਰ ਫਿਰ ਮੋਰਚਾ ਵੇਚ ਕੇ ਆਏ ਹੋ ਕਿਉਂ ਵੇਚ ਕੇ ਆਏ ਮੈਂ ਤਾਂ ਮੰਗਾ ਜਿੱਤ ਕੇ ਜਿਹੜੀਆਂ ਗੱਲਾਂ ਆਈਆਂ ਸਾਹਮਣੇ ਕਿ ਇੱਕ ਪੈਗ ਵੀ ਖੜਕਦੇ ਰਹੇ ਨੇ ਉੱਥੇ 3000 ਕਰੋੜ ਚ ਮੋਰਚਾ ਵੀ ਵੇਚਤਾ ਇਹ ਗੱਲ ਕਿਹਨੇ ਕਹੀ ਐਂ 3000 ਕਰੋੜ ਸਾਨੂੰ ਤਾਂ ਨਹੀਂ ਪਤਾ ਅਸੀਂ ਤਾਂ ਗੱਲਾਂ ਸੁਣਦੇ ਸਾਨੂੰ ਤਾਂ ਨਹੀਂ ਪਤਾ ਮੈਂ ਢਿੱਲੋਂ ਮੁਕਰਨਾ ਗੱਲ ਅੰਮ੍ਰਿਤਧਾਰੀ ਬੰਦਿਆਂ ਤੋਂ ਮੇਰਾ ਖਿਆਲ ਹੈ ਕਿਸੇ ਤੂੰ ਨਸ਼ੇ ਦੀ ਨਹੀਂ ਲੋਈ ਲੱਗਦਾ ਚਾਹ ਤੱਕ ਨਹੀਂ ਪੀਂਦਾ ਮੈਨੂੰ ਇੰਨਾ ਵੀ ਪਤਾ ਹੈਗਾ ਠੀਕ ਹੈ ਪਰ ਕੀ ਨੇ ਕਹੀ ਤੈਨੂੰ ਕਹਿਣੀ ਬੁਆ ਪ੍ਰੈਸ ਮੋਰੇ ਇੱਥੇ ਗੱਲ ਹੋ ਵੀ ਕੀ ਨੇ ਕਹੀ 3000 ਕਰੋੜ ਨਹੀਂ ਤੁਹਾਨੂੰ ਨਹੀਂ ਮੈਂ ਖੜ ਰਿਹਾ ਮੇਰੀ ਗੱਲ ਸੁਣੋ ਤੈਨੂੰ ਮੇਰੀ ਗੱਲ ਅਸੀਂ ਤਾਂ ਤੁਹਾਨੂੰ ਪੁੱਛ ਰਹੇ ਹਾਂ ਵੀ ਕੀ ਮੋਰਚਾ ਵੇਚ ਕੇ ਆਏ ਹੋ ਅਸੀਂ ਤਾਂ ਸਵਾਲ ਕਰਿਆ ਤੁਸੀਂ ਆਪ ਹੀ ਕਹਿ ਰਹੇ ਹੋ ਜਿਹੜਾ ਮਰਜ਼ੀ ਸਵਾਲ ਕਰੋ ਮੈਂ ਕਹਿਤਾ ਵੀ ਨਹੀਂ ਅਸੀਂ ਵੇਚ ਕੇ ਤੁਸੀਂ ਕਿਹਾ ਵੀ ਜਿਹੜੇ ਪੈਗ ਖੜਕਣ ਦੀ ਗੱਲ ਕਰਦੇ ਜਿਹੜੀ ਪੈਗ ਦੀ ਮੇਰੀ ਗੱਲ ਤਾਂ ਸੁਣੋ ਜਿਹੜੀ ਪੈਗ ਦੀ ਗੱਲ ਚੱਲੀ ਤੇ ਮੈਨੂੰ ਗਾਹਾਂ ਨਹੀਂ ਖੜ ਜਾ ਪਹਿਲਾਂ ਇਸੇ ਗੱਲ ਤੇ ਆ ਜਾ ਢਿੱਲੋਂ ਵੀ ਤੁਸੀਂ ਕਿਹਾ ਵੀ ਲੋਕ ਕਹਿੰਦੇ ਨੇ 3000 ਕਰੋੜ ਰੁਪਏ ਨਹੀਂ ਲੋਕ ਨਹੀਂ ਤੁਹਾਡੇ ਆਗੂ ਹੀ ਕਹਿੰਦੇ ਨੇ ਕਿਹੜਾ ਨੌਲੇਜ ਮਾੜਾ ਨੌਲੇਜ ਨਹੀਂ ਅਸੀਂ ਕਿਉਂ ਨਾ ਲਈਏ ਤੁਹਾਨੂੰ ਵੀ ਤੁਹਾਨੂੰ ਪਤਾ ਨਹੀਂ ਵੀ ਕਿਹੜੇ ਆਗੂ ਨੇ ਫਿਰ ਮੈਂ ਤਾਂ ਸਾਡੇ ਨੇ ਕਿਸੇ ਨੇ ਕਿਹਾ ਨਹੀਂ ਮੈਂ ਫਿਰ ਜਿਹੜਾ ਪੈਗ ਦੀ ਗੱਲ ਚੱਲਦੀ ਆ ਵੀ ਪੈਗ ਖੜਕਦੇ ਰਹੇ ਨੇ ਉਹ ਗੱਲ ਦੱਸੋ ਕਿੰਨੀ ਕੁ ਜਾਇਜ਼ ਆ ਤੁਸੀਂ ਮਗਰਲੀ ਗੱਲ ਤੋਂ ਕੋਈ ਭੱਜ ਮੈਂ ਤਾਂ ਤੁਸੀਂ ਦੱਸੋ ਵੀ 3000 ਕਰੋੜ ਰੁਪਇਆ ਕਿਹੜੇ ਕਿਹਨੇ ਕਿਹਾ ਬਸ ਕਿਹੜਾ ਕਹਿੰਦੇ ਢਿੱਲੋਂ ਲੱਜਤ ਆ ਜੂ ਗੱਲ ਦੀ ਨਹੀਂ ਅਸੀਂ ਕਿਉਂ ਕਹੀਏ ਤੁਹਾਡੇ ਆਗੂ ਫਿਰ ਕਿਸੇ ਨੇ ਕਹੀ ਨਹੀਂ ਤੁਸੀਂ ਕਹੀ ਨਹੀਂ ਕਿਸੇ ਨੇ ਵੀ 3000 ਕਰੋੜ ਵਾਲੀ ਗੱਲ ਨੂੰ ਛੱਡ ਕੇ ਜੇਕਰ ਤੁਸੀਂ ਗੱਲ ਕਰਦੇ ਹੋ ਜਿਹੜੀ ਪੈਗ ਵਾਲੀ ਗੱਲ ਆ ਉਹ ਵੀ ਤਾਂ ਹੋਈ ਆ ਨਹੀਂ ਮੇਰੀ ਗੱਲ ਫਿਰ ਤਾਂ ਮੈਂ ਤਾਂ ਕਹਿੰਦਾ ਕਿਸੇ ਨੇ ਕਹੀ ਨਹੀਂ ਚਿੱਠੀਆਂ ਵੀ ਵਾਇਰਲ ਹੋਈਆਂ ਕਿਸੇ ਨੇ ਕਹੀ ਨਹੀਂ ਮੈਂ ਤੂੰ ਜਦੋਂ ਜਾਂ ਤਾਂ ਉਹਦਾ ਨਾਂ ਲੈ ਦੇ ਫਿਰ ਮੈਂ ਮੰਨ ਜੂ ਠੀਕ ਹੈ ਨਾ ਗੱਲ ਹੁਣ ਆ ਗਈ ਗਾਹਾਂ ਪੈਗ ਦੀ ਗੱਲ ਆ ਗਈ ਸਰ ਐਦੂ ਮੂਰਖਤਾਈ ਕੀ ਹੋਊਗੀ ਮੰਤਰੀ ਦੀ ਘਰ ਵਾਲੀ ਮਤਲਬ ਉਹ ਕਰ ਦੂਗੀ ਇਹ ਸਾਰੇ ਬੇਸਮਝੀ ਦੀਆਂ ਗੱਲਾਂ ਚਿੱਠੀਆਂ ਵੀ ਵਾਇਰਲ ਹੋਈਆਂ ਨਾ ਕੋਈ ਵਾਰ ਨਹੀਂ ਕੁਝ ਨਹੀਂ ਹੋਇਆ ਰਾਤ ਨੂੰ 12 ਵਜੇ ਮੀਟਿੰਗਾਂ ਹੁੰਦੀਆਂ ਰਹੀਆਂ ਮੀਟਿੰਗਾਂ ਤਾਂ ਦਿਨੇ ਵੀ ਰਾਤ ਨੂੰ ਸਾਡੀਆਂ ਆਪਦੀਆਂ ਮੀਟਿੰਗਾਂ ਹੁੰਦੀਆਂ ਦੀਆਂ ਹੋਰ ਤਾਂ ਕਿਸੇ ਨਾਲ ਨਹੀਂ ਹੁੰਦੀਆਂ ਦੀਆਂ ਮਤਲਬ ਆਪ ਅਸੀਂ ਕਰ ਲੈਂਦੀ ਜਿਹੜੀਆਂ ਜਥੇਬੰਦੀ ਆਪ ਚ ਵਿਚਾਰ ਰੱਖਦੇ ਸੀ ਰਾਤ ਨੂੰ ਵੀ ਕਰ ਲੈਂਦੇ ਦਿਨੇ ਵੀ ਕਰ ਲੈਂਦੇ ਉਹ ਦਿੱਕਤ ਨਹੀਂ ਹੋਰ ਕੋਈ ਮੀਟਿੰਗਾਂ ਤਾਂ ਹੁਣ 12 ਦਿਨਾਂ ਹੋਈਆਂ ਨੇ ਸ਼ਾਹ ਨਾਲ ਵੀ ਮੀਟਿੰਗ ਹੋਈ ਹੈ ਇੱਕ ਨਾ ਤੁਸੀਂ ਮੇਰੀ ਗੱਲ ਭੱਜੋ ਮੈਂ ਕਹਿਣਾ ਜੇ ਕਿਸੇ ਲੀਡਰ ਨੇ ਕੋਈ ਗੱਲਬਾਤ ਕਰ ਵੀ ਲਈ ਰੂਦੂ ਨੂੰ ਭਾਵੇਂ ਨਾ ਪਤਾ ਹੋਈ ਗੱਲ ਦਾ ਉਹ ਮਾੜੀ ਨਹੀਂ ਹੁੰਦੀ ਉਹ ਕੋਈ ਪਾਪ ਕਰਨ ਨਹੀਂ ਗਿਆ ਉਹ ਇੱਕ ਮੋਰਚੇ ਨੂੰ ਨਿਮੇੜਨ ਵਾਸਤੇ ਜਿੱਤਣ ਵਾਸਤੇ ਪਾਕਿਸਤਾਨ ਦੀ ਤੇ ਭਾਰਤ ਦੀ ਜੰਗ ਲੱਗ ਗਈ ਪਰ ਮੀਟਿੰਗਾਂ ਤਾਂ ਫੇਰ ਵੀ ਹੁੰਦੀਆਂ ਕੋਈ ਕਹੇ ਤੁਸੀਂ ਮੀਟਿੰਗਾਂ ਕਿਉਂ ਕਰਦੇ ਹੋ ਜੰਗ ਲੱਗੀ ਹੈ ਜੰਗ ਨੂੰ ਮਿਟਾਉਣ ਵਾਸਤੇ ਮੀਟਿੰਗਾਂ ਹੁੰਦੀਆਂ ਜੇ ਕਿਸੇ ਸਾਡੇ ਲੀਡਰ ਨੇ ਕੋਈ ਮਤਲਬ ਸਵਾਲ ਤਾਂ ਇਹ ਖੜਾ ਹੁੰਦਾ ਨਾ ਵੀ ਇਸ ਅੰਦੋਲਨ ਦੇ ਵਿੱਚ ਤੁਸੀਂ ਕਿਹਾ ਕਿ ਬਹੁਤ ਫਰਕ ਆ ਦਿਨ ਰਾਤ ਦਾ ਫਰਕ ਕਹਿ ਰਹੇ ਹੋ ਲੜਾਈ ਤਾਂ ਉਸੇ ਐਮਐਸਪੀ ਦੀ ਲੜ ਰਹੇ ਆ ਨਾ ਲੜਾਈ ਤਾਂ ਉਸੇ
ਜਿਹੜਾ ਤੁਸੀਂ ਕਹਿ ਰਹੇ ਹੋ ਬਿਜਲੀ ਐਕਟ ਦੀ ਲੜ ਰਹੇ ਆ ਨਾ, ਢਿੱਲੋਂ ਮੇਰੀ ਗੱਲ ਤਾਂ ਸੁਣ, ਮੰਗਾ ਤੁਸੀਂ ਕਿਹੜੀ ਲੜਾਈ ਤੇ ਮਹਾਪੰਚਾਇਤ ਕਰ ਰਹੇ ਹੋ? ਚਲੋ ਇਹ ਦੱਸ ਦਿਓ ਤੁਸੀਂ ਕਿਹੜੀ ਲੜਾਈ ਤੇ ਮਹਾਪੰਚਾਇਤ ਕਰ ਰਹੇ ਹੋ? ਉਹੀ ਮੰਗਾ ਜਿਹੜੀ ਸਾਮੀਆਂ, ਜਿੰਨੀਆਂ ਮੰਗਾ ਡੱਲੇਵਾਲ ਸਾਹਿਬ ਲੈ ਕੇ ਗਿਆ ਉਨੀਆਂ ਮੰਗਾ ਸਾਡੇ ਕੋਲ ਨੇ, ਉਹੀ ਸਾਮੀਆਂ। ਦੋ ਫਾੜ ਨਹੀਂ ਹੋ ਰਹੇ? ਕੌਣ ਕਰਦਾ? ਕੌਣ ਕਰਦਾ ਦਫਾੜ? ਅਸੀਂ ਤਾਂ ਹੱਥ ਬੰਨ੍ਹਣ ਨੂੰ ਤਿਆਰ ਆ ਵੀ ਯਾਰ ਏਕਤਾ ਕਰ ਲਓ, ਆ ਜਾਓ ਮਤ ਏਕਤਾ ਕਰ ਲਈਏ। ਹੁਣ ਜਿਹੜੇ ਮੰਨ ਨਹੀਂ ਰਹੇ, ਜਿਹੜੇ ਹੱਥ ਖੜੇ ਕਰਾ ਰਹੇ ਨੇ ਰਾਜਨੀਤਿਕ ਲੋਕ, ਲਿਜਾਣੇ ਕਿ ਨਹੀਂ ਲਿਜਾਣੇ ਸਮਝ ਲੈ। ਜਿਹੜੇ 3-3 ਹਜ਼ਾਰ ਕਰੋੜ ਰੁਪਏ ਦਾ ਦੋਸ਼ ਲਾਉਂਦੇ ਨੇ, ਜਿਹੜੇ ਰਾਜੇਵਾਲ ਨੂੰ ਸਟੇਜ ਤੋਂ ਕਹਿੰਦੇ ਨੇ ਵੀ ਇਹ ਤਾਂ ਗਦਾਰ ਹੈ, ਐਸੇ ਸਟੇਜ ਤੋਂ ਜਿਹੜੀ ਚੱਲ ਰਹੀ ਉੱਥੇ ਸਮਝ ਲੈ। ਇੱਕ ਨੇ ਸਟੇਜ ਤੋਂ ਸੀਨੀਅਰ ਲੀਡਰ, ਉਹਨੇ ਲੀਡਰ ਨੇ ਬੋਲਿਆ ਟਕੈਤ ਤਾਂ ਅੰਦੋਲਨ ਨੂੰ ਵੇਚ ਦਿੰਦਾ। ਕਿਹੜਾ ਅੰਦੋਲਨ ਵੇਚਤਾ ਟਕੈਤ ਨੇ? ਕਿਹੜੀ ਰਾਜੇਵਾਲ ਨੇ ਗਦਾਰੀ ਕਰ ਲਈ? ਮਤਲਬ ਮੈਂ ਪੁੱਛਣਾ ਚਾਹੁੰਦਾ ਉਹਨਾਂ ਨੂੰ, ਸਾਰੀ ਜ਼ਿੰਦਗੀ ਲਾਈ ਆ ਉਹਨਾਂ ਨੇ ਮਤਲਬ ਅੰਦੋਲਨ ਦੇ ਵਿੱਚ। ਤੇ ਫਿਰ ਉਦੋਂ ਨੌਜਵਾਨਾਂ ਨੇ ਕਿਹੜੀ ਗਦਾਰੀ ਕਰ ਲਈ ਸੀ ਜਦੋਂ ਤੁਸੀਂ ਸਟੇਜ ਤੋਂ ਕਿਹਾ? ਨੌਜਵਾਨਾਂ ਨੂੰ ਨਹੀਂ ਕਿਹਾ, 3-4 ਬੰਦਿਆਂ ਨੂੰ ਕਿਹਾ, 3-4 ਬੰਦਿਆਂ ਨੂੰ ਕਿਹਾ। 27 ਜਨਵਰੀ 2021 ਨਹੀਂ ਖੜੇ ਢਿੱਲੋਂ ਸਾਹਿਬ, ਕਿਹੜੇ ਬੰਦਿਆਂ ਨੂੰ ਕਿਹਾ? ਗੱਲ ਮੇਰੇ ਕਿਉਂ ਨਾ ਮੈਂ ਨਾ ਦੁਬਾਰੇ ਬਦਲ ਕੇ ਮੈਂ ਕਿਉਂ ਛੇੜਾਂ? ਅਸੀਂ ਕੁਝ ਬੰਦਿਆਂ ਨੂੰ ਕਿਹਾ, ਗਿਣਤੀ ਦੇ ਬੰਦਿਆਂ ਨੂੰ ਜਿਹੜਿਆਂ ਨੇ ਗਵਾਹੀ ਕਰੀ, ਉਦੋਂ ਦੂਜੇ ਨੂੰ ਕਿਸੇ ਨੂੰ ਕੋਈ। ਉਹਨਾਂ ਨੇ ਗਦਾਰੀ ਕਿਹੜੀ ਕਰੀ ਸੀ? ਚਲੋ ਮੈਂ ਬਸ ਜਿਹੜੀ ਮੈਂ ਗੱਲ ਜਨਵਰੀ 2021 ਦੀ ਗੱਲ ਯਾਦ ਆ? ਹਾਂ, ਜਦੋਂ ਪੰਨੂ ਪੰਧੇਰ ਦੀ ਸਟੇਜ ਤੇ ਗੋਲੇ ਸੁੱਟੇ ਜਾ ਰਹੇ ਸੀ, ਬੀਬੀਆਂ ਨੂੰ ਚੁੱਕਿਆ ਜਾ ਰਿਹਾ ਸੀ, ਰਣਜੀਤ ਸਿੰਘ ਦੇ ਕੇਸ ਖਿੱਚੇ ਜਾ ਰਹੇ ਸੀ, ਯਾਦ ਆ ਉਹ ਸਾਰਾ? ਯਾਦ ਆ। ਉਦੋਂ ਕਿਉਂ ਨਹੀਂ ਏਕਤਾ ਦੀ ਗੱਲ ਹੋਈ? 20 ਦਿਨ ਮਗਰੋਂ ਜਾਂਦਾ ਪੰਧੇਰ ਸਾਤੋਂ, ਸਾਨੂੰ ਤਾਂ ਉੱਥੇ ਰੋਕ ਲਿਆ। ਢਿੱਲੋਂ ਸਾਹਿਬ ਆਪ ਹੀ ਜਵਾਬ ਦੇ ਦੇ, ਪੰਧੇਰ ਨੂੰ ਸਾਥੋਂ ਮੂਹਰੇ ਕਿਵੇਂ ਬਹਾਤਾ ਜਾ? ਗਾਹਾਂ ਗੱਲ ਤਾਂ ਫੇਰ ਕਰ ਲਾਂਗੇ ਆਪਾਂ ਬਸ। ਜਿਵੇਂ ਗਰਾਹਾਂ ਮਗਰ ਰੋਕਿਆ ਸੀ, ਪੰਧੇਰ ਨੂੰ ਸਾਡੇ ਮਗਰਲੇ ਪਾਸੇ ਕਿਉਂ ਨਾ ਰੋਕਿਆ? ਪ੍ਰਸ਼ਾਸਨ ਨੇ, ਸਰਕਾਰ ਨੇ, ਕਿੱਥੇ ਗੜਬੜਾ? ਤੁਸੀਂ ਕੀ ਮੰਨਦੇ? ਮੈਂ ਕਾਨੂੰਨ ਕੁਛ ਕਹਿਣ ਦੀ ਲੋੜ ਨਹੀਂ। ਇਸੇ ਕਰਕੇ ਤੁਹਾਡੇ ਕੋਲ ਆਏ ਨਾ ਇਹ ਗੱਲਾਂ ਦੇ ਜਵਾਬ। ਤੁਸੀਂ ਕੀ ਮੰਨਦੇ ਹੋ? ਮੈਂ ਤੁਹਾਨੂੰ ਪੁੱਛਣਾ ਚਾਹਣਾ, ਗਰਾਹਾਂ ਨੂੰ ਐਡੀ ਵੱਡੀ ਜਥੇਬੰਦੀ ਗਰਾਹਾਂ ਨੂੰ ਮਗਰ ਰੋਕ ਲਿਆ, ਸਾਡੀ ਸਟੇਜ ਤੇ ਕਰਾਉਣ ਨਹੀਂ ਦਿੱਤਾ, ਠੀਕ ਹੈ ਨਾ ਗੱਲ? ਰੋਕਿਆ ਕਿਹਨੇ ਆ? ਪ੍ਰਸ਼ਾਸਨ ਨੇ ਵੀ ਇਦੋਂ ਗਾਹਾਂ ਚੱਲ, ਉਹਨਾਂ ਨੇ ਸਿਆਣ ਸੋਚ ਹੀ ਬੁੱਝ ਲਿਆ ਵੀ ਅਸੀਂ ਗਾਹਾਂ ਜਾਣਾ ਨਹੀਂ, ਮਗਰ ਬਹਿ ਗਏ ਸਾਥੋਂ, ਠੀਕ ਹੈ। ਇਹ ਸਾਥੋਂ ਮਗਰਲੇ ਪਾਸੇ ਕਿਉਂ ਨਾ ਬੈਠਾ ਗਾਹਾਂ? ਕਿਉਂਕਿ ਕਾਰਨ ਕੀ ਹੈ? ਇਸੇ ਕਰਕੇ ਤੁਹਾਡੇ ਕੋਲ ਆਏ ਅੱਜ ਵੀ ਤੁਸੀਂ ਜਵਾਬ ਇਹ ਤਾਂ ਫਿਰ ਪੰਧੇਰ ਹੀ ਦੱਸ ਸਕਦਾ ਵੀ ਉਹ ਕਿਉਂ ਗਾਹਾਂ ਕਿਵੇਂ ਵਗ ਗਿਆ। ਹੁਣ ਜਦੋਂ ਮੱਚਦੀ ਅੱਗ 'ਚ ਅਸੀਂ ਜਾਵਾਂਗੇ ਗਾਹਾਂ ਟੱਪ ਕੇ ਇੱਕ ਵੱਡੀ ਸਟੇਜ ਤੋਂ, ਫਿਰ ਤਾਂ ਹਮਲਾ ਵੀ ਹੋ ਸਕਦਾ ਹੈ। ਉਹਦੀ ਮਦਦ ਕਰਨਾ ਤਾਂ ਉਹ ਲਿਜਾਣ ਵਾਲੇ ਤੁਹਾਡਾ ਧਰਮ ਨਹੀਂ ਸੀ ਉਹਦੀ ਮਦਦ ਕਰਨਾ। ਕਰੀਏ ਮਤ ਕਰੀਏ ਬਾਕੀ ਬਸ ਥੋੜਾ ਜਿਹਾ ਇੱਕ ਬਚਤ ਰੱਖੀ ਸੀ ਵੀ ਉਹ 5-4 ਹਜ਼ਾਰ ਬੰਦਾ ਉਹ ਆ ਗਿਆ ਉਧਰੋਂ, 5000 ਸਾਡਾ ਮੁੰਡਾ ਵਗ ਜੇ, ਵੱਡਾ ਜਾਨੀ ਨੁਕਸਾਨ ਹੋ ਜੇ, ਵੀ ਤਰੀਕੇ ਨਾਲ ਰੋਕਿਆ ਜਾਵੇ ਉਹਨਾਂ ਨੂੰ। ਆਪ 'ਚ ਉਹ ਤਾਂ ਚਾਹੁੰਦੇ ਸੀ ਵੀ ਲੜਾਈ ਹੋ ਜੇ, ਸਾਡੇ RRS ਦੇ 5-7 ਬੰਦੇ ਮਾਰ ਦੇਣ, ਪੁਲਿਸ ਦੇ ਮਾਰ ਦੇਣ, ਉਦੋਂ ਬਾਅਦ ਅਸੀਂ ਮੋਰਚਾ ਚੁਕਾ ਦਈਏ। ਉਹੀ ਤਾਂ ਕਰਾਉਣਾ ਚਾਹੁੰਦੇ ਸੀਗੇ, ਉਹਨੂੰ ਅਸੀਂ ਰੋਕ ਲਿਆ। ਸਾਡੇ ਜਿਹੜੇ ਨੌਜਵਾਨ ਖੜ ਜਾਓ ਵੀ, ਸਿਆਣੇ ਬੰਦੇ ਜਾਣਗੇ, ਜਾ ਕੇ ਗੱਲ ਕਰਨਗੇ, ਤੁਸੀਂ ਨਹੀਂ ਜਾਣਾ ਕਿਸੇ ਨੇ, ਰੋਕਿਆ ਉਹਨੂੰ। ਜੇ ਕਿਤੇ ਅਸੀਂ ਉੱਥੇ ਸਟੇਜ ਤੇ ਖੁੱਲ੍ਹ ਦੇ ਦਿੰਦੇ, ਉੱਥੇ ਵੱਡਾ ਦਿਖਾਂਤ ਹੋ ਜਾਂਦਾ, ਮਤਲਬ ਸਾਰਾ ਅੰਦੋਲਨ ਉਹਦੀ ਪੱਟਿਆ ਜਾਂਦਾ। ਉਹ ਉਦੋਂ ਤਾਂ ਨਹੀਂ ਹੋਇਆ, ਜਾਂ ਇਹ ਮਗਰੋਂ ਹੋਇਆ ਸੀ ਨਾ, ਇਹ ਤਾਂ ਜਿਹੜਾ ਹਮਲਾ ਤਾਂ ਹੋਇਆ ਬਾਅਦ 'ਚ ਹੋਇਆ ਸੀਗਾ। ਜਿਹੜਾ 26 ਨੂੰ ਮਤਲਬ ਹੋਇਆ, ਉਹ ਕੁਛ ਸ਼ਰਾਰਤੀ ਅਨਸਰ ਲੱਗੇ ਹੋਏ ਤੇ ਮੂਹਰੇ ਉਹਨਾਂ ਨੇ ਕਰਾਤਾ। ਸ਼ਰਾਰਤੀ ਅਨਸਰ ਕਿਵੇਂ ਮੂਹਰੇ ਲੱਗ ਗਏ? ਉਹ ਤਾਂ ਕਹਿੰਦੇ ਨੇ ਵੀ ਸਾਡੇ ਆਗੂ ਸਰਕਾਰ ਸਾਰਾ ਕੁਝ ਫਿੱਟ ਕਰ ਦਿੰਦੀ ਆ, ਵੱਡੀਆਂ ਗੱਲਾਂ ਫਿੱਟ ਕਰ ਦਿੰਦੀ ਆ ਸਰਕਾਰ। ਉਹ ਫੌਜਾਂ ਦੇ ਵਿੱਚ ਬੰਦੇ ਭਰਤੀ ਕਰ ਦਿੰਦੀ ਆ, ਬੱਚਾ ਲਾਉਂਦੀ ਆ। ਜਨਰਲ ਉਸੇ ਸਟੇਟਮੈਂਟ ਤੇ ਜੋ ਪਹਿਲਾਂ ਸੀ। ਕਿਵੇਂ? ਅੱਜ ਵੀ ਉਸੇ ਸਟੇਟਮੈਂਟ ਤੇ ਜੋ ਪਹਿਲਾਂ ਸੀ 2.5 ਸਾਲ 2.5 ਸਾਲ ਕੀ ਮਤਲਬ ਮੈਂ ਤੁਹਾਨੂੰ ਕਹੀਤੀ ਗੱਲ। ਰਹਿੰਦੀ ਦੁਨੀਆ ਤੱਕ ਕੀ ਇਸੇ ਸਟੇਟਮੈਂਟ ਤੇ ਰਹੋਗੇ ਜਿੰਨਾ ਚਿਰ ਜਾਵਾਂਗੇ। ਅੱਜ ਵੀ ਦੀਪ ਸਿੱਧੂ ਕੁਛ ਨਹੀਂ ਤੁਹਾਡੇ ਲਈ? ਮੈਂ ਕਿਉਂ ਨਾ ਲਵਾਂ ਕਿਸੇ ਦਾ ਮਤਲਬ, ਮੈਂ ਕਿਉਂ ਕਹੂੰਗਾ ਮਤਲਬ। ਇੱਥੇ ਮੇਰੇ ਸਵਾਲ ਕਰਤਾ ਚੰਡੀਗੜ੍ਹ ਪੱਤਰਕਾਰ ਨੇ, ਕਹਿੰਦੇ ਪ੍ਰਧਾਨ ਜੀ ਨੌਜਵਾਨ ਨਹੀਂ ਆਏ। ਮੈਂ ਕਿਹਾ ਨੌਜਵਾਨ ਤਾਂ ਆਏ ਨੇ, ਸ਼ਰਾਰਤੀ ਨਹੀਂ ਆਏ। ਨੌਜਵਾਨ ਤਾਂ ਆਏ ਨੇ। ਸ਼ਰਾਰਤੀ ਕਿਹਨੂੰ ਕਹਿੰਦੇ ਹੋ ਯਾਰ? ਮਤਲਬ ਤੂੰ ਨਹੀਂ ਮੈਨੂੰ 3000 ਦਾ ਜਵਾਬ ਦਿੱਤਾ, ਸਵਾਲ ਤਾਂ ਮੈਂ ਕਿਉਂ ਦੂੰ? ਤੂੰ ਆ ਕੇ 9 ਲੈ ਦੂੰ, ਤੂੰ 3000 ਦਾ 9 ਲੈ ਦੇ, ਮੈਂ ਲੈ ਦੂੰਗਾ, ਲੈ ਦੂੰ ਸੱਚੀ ਲੈ, ਕੁਛ ਹੋ ਜੇ ਵੀ ਇਹ ਬੰਦੇ ਨੇ ਕਿਹਾ, ਕਹਿ ਦੇ ਵੀ ਇਹ ਬੰਦੇ ਨੇ ਕਿਹਾ 3000, ਮੈਂ ਨਾ ਲਾਉਂਦੀ ਫਿਰ ਸਾਰਿਆਂ ਦਾ ਜਿਹੜੇ ਪਹਿਲਾਂ ਲੈ ਨੇ। ਹਾਂ ਕਰ ਲੈ, ਦੇਖ ਨਹੀਂ 3000 ਵਾਲਾ ਤਾਂ ਤੁਹਾਡਾ ਬੰਦਾ ਹੀ ਆ। ਨਹੀਂ ਖਾ ਫਿਰ ਤੂੰ ਅਸੀਂ ਕਿਉਂ ਦੇਖੋ ਫਿਰ ਮੈਂ ਕਿਉਂ ਨਾ ਲਊਂਗਾ? ਮੈਂ ਸ਼ਰਾਰਤੀ ਕਹਤਾ ਉਹਨਾਂ ਨੂੰ ਜਿਹੜੇ ਗੜਬੜ ਕਰੀਏ, ਮੈਂ ਨਾ ਕਿਉਂ ਲਊਂਗਾ? ਜਿਨ੍ਹਾਂ ਨੇ 26 ਜਨਵਰੀ ਨੂੰ ਕਰੀ ਹੈ। ਹਾਂ ਜਿਹੜੇ 26 ਜਨਵਰੀ ਕਰੀ, ਬਸ ਉਨੀ ਗੱਲ ਮੈਂ ਕਹੀ ਤੀ। ਮੈਨੂੰ ਮੈਂ ਕਿਉਂ ਨਾ ਲਊ? ਨਾ ਪਹਿਲਾਂ ਲੈਣਾ ਹੋਣੇ ਜੀ। ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਇਹ ਗੱਲਬਾਤ ਸੀ ਉਹ ਰੁਲਦੂ ਸਿੰਘ ਮਾਨਸਾ ਦੇ ਨਾਲ ਕਰ ਰਹੇ ਸੀ। ਤਾਂ ਇਹ ਗੱਲਬਾਤ
ਕਿਸਾਨ ਅੰਦੋਲਨ ਨੂੰ ਲੈ ਕੇ ਹੋਈ ਆ। ਬੇਸ਼ੱਕ ਉਹ 2020 ਦਾ ਕਿਸਾਨ ਅੰਦੋਲਨ ਹੋਵੇ ਤੇ ਬੇਸ਼ੱਕ ਉਹ 2024 ਦਾ ਕਿਸਾਨ ਅੰਦੋਲਨ ਹੋਵੇ, ਪਰ ਅੰਦੋਲਨ ਦੇ ਵਿੱਚੋਂ ਨਿਕਲਿਆ ਕੀ ਕੁਝ ਆ ਉਹ ਤਾਂ ਵਕਤ ਦੱਸੇਗਾ ਜਾਂ ਤੁਹਾਡੇ ਕਮੈਂਟ ਦੱਸਣਗੇ ਕਿ ਰੁਲਦੂ ਸਿੰਘ ਮਾਨਸਾ ਦੇ ਨਾਲ ਜੋ ਗੱਲਾਂ ਹੋਈਆਂ ਨੇ ਉਹ ਕਿੰਨੀਆਂ ਕੁ ਸਹੀ ਹੋਈਆਂ ਨੇ ਤੇ ਕਿੰਨੀਆਂ ਕੁ ਗਲਤ ਹੋਈਆਂ ਨੇ। ਤਾਂ ਸੋ ਮੈਂ ਤੁਹਾਡੇ ਰੂਬਰੂ ਇਹ ਇੱਕ ਮੁਲਾਕਾਤ ਲੈ ਕੇ ਹੋਇਆ ਸੀ, ਤਾਂ ਇਸ ਤੋਂ ਬਾਅਦ ਲਗਾਤਾਰ ਜਿਹੜੀਆਂ ਮੁਲਾਕਾਤਾਂ ਨੇ ਉਹ ਲੈ ਕੇ ਹਾਜ਼ਰ ਹੁੰਦਾ ਰਹਾਂਗਾ। ਰੁਲਦੂ ਸਿੰਘ ਜੀ ਕੁਛ ਹੋਰ ਤਾਂ ਨਹੀਂ ਕਹਿਣਾ? ਖਾਲਸਾ ਬਹੁਤ ਕੁਝ ਕਹਿ ਲਿਆ ਜੀ। ਤਾਂ ਰੁਲਦੂ ਸਿੰਘ ਜੀ ਵੀ ਫਤਿਹ ਬੁਲਾ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਅਜਿਹੀਆਂ ਮੁਲਾਕਾਤਾਂ ਹੁੰਦੀਆਂ ਰਹਿਣੀਆਂ ਨੇ। ਸ਼ੁਰੂਆਤ ਇੱਥੋਂ ਕਰ ਲਈਏ ਕਿ ਪਹਿਲਾਂ ਵਾਲੇ ਅੰਦੋਲਨ ਤੇ ਹੁਣ ਵਾਲੇ ਅੰਦੋਲਨ ਦੇ ਵਿੱਚ ਫਰਕ ਕਿੰਨਾ ਕੁ ਮੰਨਦੇ ਹੋ? ਹੁਣ ਕਿੱਥੇ 32 ਕਿੱਥੇ 4। ਫਿਰ ਇਹਨਾਂ ਨੇ ਬਿਆਨ ਦਿੱਤਾ ਵੱਡੀ ਪੱਧਰ ਵੀ 17 ਜਥੇਬੰਦੀਆਂ, 17 ਪੰਜਾਬ 'ਚ ਨਹੀਂ ਹੈਗੀਆਂ, ਕਿੱਥੇ 17 ਕਿੱਥੇ 400। ਇਹ 3-4 ਗੱਲਾਂ ਦਾ ਫਰਕ ਹੈ। ਪਰ ਇਕੱਠ ਤਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਲੱਗ ਰਿਹਾ ਉੱਥੇ। ਐਤਕੀ ਇਕੱਠ ਮੇਰੇ ਹਿਸਾਬ ਤੋਂ ਉਹ ਵੱਧ ਤੋਂ ਵੱਧ 15,000, ਘੱਟ ਤੋਂ ਘੱਟ 10,000 ਇਦੋਂ ਵੱਧ। ਇਸ ਵਾਰ ਕਿਉਂ ਇੰਨੇ ਭੁਲੇਖੇ ਪੈ ਰਹੇ ਨੇ ਕਿ ਅਸੀਂ ਸਾਡੇ ਤੋਂ ਬਿਨਾਂ ਅੰਦੋਲਨ ਹੀ ਨਹੀਂ ਜਿੱਤਿਆ ਜਾਣਾ, ਸਾਡੇ ਤੋਂ ਬਿਨਾਂ ਦਿੱਲੀ ਨਹੀਂ ਪਹੁੰਚ ਸਕੇ, ਜਾਂ ਸਾਡੇ ਤੋਂ ਬਿਨਾਂ ਸਰਕਾਰ ਦੇ ਨਾਲ ਪੰਗੇ ਹੀ ਨਹੀਂ ਲਿਆ ਗਿਆ? ਕਿਸਾਨ ਦੇ ਉੱਪਰ ਬੁਲਟ ਦਾਗੀਆਂ ਜਾ ਰਹੀਆਂ ਨੇ। ਇੱਕ ਸਵਾਲ ਜਿਹੜਾ ਕਿ ਕਾਫੀ ਵਾਇਰਲ ਹੋ ਰਿਹਾ, ਇੱਕ ਕੁੜੀ ਨੇ ਪੁੱਛਿਆ ਸੀਗਾ ਸਵਾਲ, ਉਹ ਕਹਿੰਦੀ ਕਿ ਕੀ ਕਿਸਾਨ ਆਗੂਆਂ ਦੀ ਇਸ ਵਾਰ ਹੈਂਕੜਬਾਜ਼ੀ ਸਮਝੀਏ? ਹੈਂਕੜਬਾਜ਼ੀ ਕਿਸੇ 'ਚ ਨਹੀਂ। ਮੇਰੀ ਗੱਲ ਸੁਣੋ, ਇੱਕ ਫੋਰਨ ਤਾਂ ਪਹਿਲੇ ਸਾਡੇ ਚੱਲਦਾ। ਕੀ ਮੰਨਦੇ ਹੋ ਵੀ ਤੁਸੀਂ ਉਹ ਅੰਦੋਲਨ ਜਿੱਤ ਲਿਆ ਸੀ? ਹਾਂ ਬਿਲਕੁਲ। ਮੈਂ ਅੱਜ ਵੀ ਐਮਐਸਪੀ ਦੀ ਲੜਾਈ ਨਹੀਂ ਢਿੱਲੋਂ ਸਾਹਿਬ ਬੈਠੇ ਹੋਏ, ਮੈਨੂੰ ਜਵਾਬ ਦੇ ਦੇਣਗੇ। ਬਿਜਲੀ ਐਕਟ ਤਾਂ ਫਿਰ ਵੀ ਲੱਗ ਨਹੀਂ, ਬਿਲਕੁਲ ਨਹੀਂ। ਉਹਨਾਂ ਨੇ ਮੰਨ ਲਿਆ ਵੀ ਅਸੀਂ ਮਤਲਬ ਇਹਨੂੰ ਖਤਮ ਕਰ ਦਾਂਗੇ। ਮੇਰੀ ਗੱਲ ਸੁਣੋ, ਤਿੰਨੇ ਕਾਲੇ ਕਾਨੂੰਨ ਛੋਟੇ ਖਤਮ ਕਰੇ, ਉਹ ਮੰਗਾਂ ਤਾਂ ਉੱਥੇ ਜਾ ਕੇ ਜੁੜੀਆਂ। ਫਿਰ ਦੋਸ਼ੀ ਕੌਣ ਹੈ ਇਸ ਗੱਲ ਦਾ ਵੀ ਜਿਹੜਾ ਏਕਤਾ ਨਹੀਂ ਹੋਣ ਦਿੰਦਾ? ਅਸੀਂ ਤਾਂ ਤਿਆਰ ਸੀ। ਜਦੋਂ ਪਹਿਲਾਂ ਵਾਲਾ ਅੰਦੋਲਨ ਲੜਿਆ ਉਦੋਂ ਤੁਸੀਂ ਕਿਹਾ ਕਿ ਰਾਜਨੀਤਿਕ ਬੰਦਾ ਇੱਥੇ ਨਹੀਂ ਆਊਗਾ। ਬਿਲਕੁਲ। ਰਵਨੀਤ ਸਿੰਘ ਬਿੱਟੂ ਤੁਹਾਡੇ ਉੱਥੇ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਗਏ, ਉਹਨਾਂ ਦਾ ਤੁਸੀਂ ਵਿਰੋਧ ਕਰਿਆ। ਉਹਨਾਂ ਦੇ ਨਾਲ ਕੁਲਵੀਰ ਸਿੰਘ ਜੀ ਗਏ, ਉਹਨਾਂ ਦਾ ਵੀ ਵਿਰੋਧ ਕਰਿਆ। ਜਿਹੜਾ ਰਾਜਨੀਤਿਕ ਲੀਡਰ ਪਹਿਲਾਂ ਵਾਲੇ ਅੰਦੋਲਨ ਦੇ ਵਿੱਚ ਗਿਆ, ਤੁਸੀਂ ਉਹਨਾਂ ਦਾ ਵਿਰੋਧ ਕਰਿਆ। ਫਿਰ ਹੁਣ ਕਿਉਂ ਰਾਜਨੀਤਿਕ ਲੀਡਰ ਤੁਸੀਂ ਇਸ ਅੰਦੋਲਨ ਦਾ ਹਿੱਸਾ ਬਣ? ਏਕਤਾ ਦਾ ਜੇ ਭਗੌੜਾ ਹੈ, ਮੈਨੂੰ ਕਹਿਣਾ ਪਊਗਾ ਡੱਲੇ ਵਾਲਾ। ਓਸ਼ੋ ਕਹਿੰਦਾ ਕਿ ਰਾਜਨੀਤੀ ਬੁੱਢਿਆਂ ਦੀ ਉਹ ਖੇਡ ਆ ਜਿਹੜੀ ਨੌਜਵਾਨਾਂ ਦੀਆਂ ਲਾਸ਼ਾਂ ਤੇ ਖੇਡੀ ਜਾਂਦੀ ਆ, ਤੇ ਅੱਜ ਅਸੀਂ ਉਸੇ ਰਾਜਨੀਤੀ ਦੀ ਗੱਲ ਕਰਾਂਗੇ ਤੇ ਉਸੇ ਰਾਜਨੀਤੀ ਤੋਂ ਨਿਕਲੇ ਅੰਦੋਲਨਾਂ ਦੀ ਗੱਲ ਕਰਾਂਗੇ, ਕਿਉਂਕਿ ਨੌਜਵਾਨਾਂ ਦੀਆਂ ਲਾਸ਼ਾਂ ਵਿਸਦੀਆਂ ਨੇ ਅੰਦੋਲਨਾਂ ਦੇ ਵਿੱਚ। ਜਦੋਂ ਜਾਂਦੇ ਨੇ ਤਾਂ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੇ ਜੰਗ ਜਾਣ ਵਾਲੇ ਬੰਦੇ ਹੁੰਦੇ ਨੇ ਉਹ ਆਮ ਨਹੀਂ ਹੁੰਦੇ। ਉਹਨਾਂ ਨੂੰ ਪਤਾ ਹੁੰਦਾ ਕਿ ਅਸੀਂ ਮਰ ਵੀ ਜਾਣਾ, ਅਸੀਂ ਉੱਥੇ ਖੱਪ ਵੀ ਜਾਣਾ, ਪਰ ਫਿਰ ਵੀ ਅੰਦੋਲਨ ਦੇ ਵੱਲ ਨੂੰ ਉਹ ਮੂੰਹ ਕਰਕੇ ਤੁਰਦੇ ਨੇ ਤੇ ਅੰਦੋਲਨ ਦਾ ਹਿੱਸਾ ਬਣਦੇ ਨੇ। ਇਸ ਵਕਤ ਅਸੀਂ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਦੇ ਨਾਲ ਬੈਠੇ ਹਾਂ, ਕਿਉਂਕਿ ਇਹ ਤਸਵੀਰ ਇਸੇ ਕਰਕੇ ਤੁਹਾਡੇ ਰੂਬਰੂ ਕਰਨ ਲੱਗੇ ਹਾਂ। ਇੱਕ ਕਿਸਾਨੀ ਅੰਦੋਲਨ ਚੱਲ ਰਿਹਾ, ਪੰਜਾਬ ਤੇ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਕਿਸਾਨ ਨੇ, ਤੇ ਦੂਸਰੇ ਪਾਸੇ ਕਿਸਾਨ ਲੀਡਰਾਂ ਦੇ ਵਿੱਚ ਵਾਦ ਵਿਵਾਦ ਵੀ ਖੜਾ ਹੁੰਦਾ ਨਜ਼ਰ ਆ ਰਿਹਾ। ਅਸੀਂ ਸਵਾਗਤ ਕਰਦੇ ਹਾਂ ਜੀ, ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਵਰਕਲ ਸਾਹਿਬ। ਰੁਲਦੂ ਜੀ, ਸ਼ੁਰੂਆਤ ਇੱਥੋਂ ਕਰ ਲਈਏ ਕਿ ਪਹਿਲਾਂ ਵਾਲੇ ਅੰਦੋਲਨ ਤੇ ਹੁਣ ਵਾਲੇ ਅੰਦੋਲਨ ਦੇ ਵਿੱਚ ਫਰਕ ਕਿੰਨਾ ਕੁ ਮੰਨਦੇ ਹੋ? ਮੇਰਾ ਖਿਆਲ ਹੈ ਵੀ ਕਾਫੀ ਅੰਤਰ ਹੈ, ਬਹੁਤ ਜ਼ਿਆਦਾ ਵੱਡਾ ਅੰਤਰ ਹੈ ਪਹਿਲਾਂ ਵਾਲੇ ਅੰਦੋਲਨ ਨੂੰ। ਪਹਿਲਾਂ ਵਾਲਾ ਅੰਦੋਲਨ ਸ਼ੁਰੂ ਕੀਤਾ ਗਿਆ ਸੀ ਪੰਜਾਬ ਤੋਂ। ਪਹਿਲਾਂ ਟਰੈਕਟਰ ਮਾਰਚ ਕੀਤਾ, ਫਿਰ ਸੜਕਾਂ ਜਾਮ ਕੀਤੀਆਂ, ਫਿਰ ਸੜਕਾਂ ਜਾਮ ਤੋਂ ਰੇਲਾਂ ਰੋਕੀਆਂ। ਉਹ 3 ਮਹੀਨੇ ਅੰਦੋਲਨ ਪਹਿਲਾਂ ਸ਼ੁਰੂ ਹੋ ਗਿਆ ਸੀ ਇੱਥੇ। ਉਹ ਹੌਲੀ ਹੌਲੀ ਭਖਦਾ ਮਤਲਬ ਜੇ ਕਹਿ ਦਈਏ ਸਾਰੇ ਭਾਰਤ ਦੇ ਵਿੱਚ ਫੈਲ ਗਿਆ। ਇੱਕ ਤਾਂ ਇਹਦਾ ਇਹੀ ਫਰਕ ਹੈ। ਇੱਕ ਇਹ ਫਰਕ ਹੈਗਾ ਉਦੋਂ ਸਾਡੀ ਇਕਜੁੱਟਤਾ ਸੀ। ਜਿਵੇਂ ਪੰਜਾਬ ਦੇ ਵਿੱਚ 12 ਜਥੇਬੰਦੀਆਂ ਦਾ ਇੱਕ ਗਰੁੱਪ ਬਣਿਆ ਹੋਇਆ ਸੀ, 13 ਦਾ ਇੱਕ ਬਣਿਆ ਹੋਇਆ ਸੀ। 13 ਗਰੁੱਪ ਹੈਗਾ ਸੀ ਰਾਜੇਵਾਲ ਸਾਹਿਬ ਨਾਲ, 12 ਹੈਗਾ ਸੀ ਸਾਡੇ ਨਾਲ। ਅਸੀਂ ਪਹਿਲਾਂ ਦੋਨੇ ਗਰੁੱਪ ਇਕੱਠੇ ਹੋਏ, ਆਪਦੇ ਮਤਭੇਦ ਪਾਸੇ ਕੱਢੇ, ਆਪਦੇ ਵਿਚਾਰ ਪਾਸੇ ਰੱਖੇ। ਬਾਅਦ ਦੇ ਮੋਗੇ ਮੀਟਿੰਗ ਹੋਈ, ਉੱਥੇ ਮੈਂ ਖੁਦ ਆਪ ਕਿਹਾ ਵੀ ਰਾਜੇਵਾਲ ਸਾਹਿਬ ਦੀ ਪ੍ਰਧਾਨਗੀ ਹੋਣੀ ਚਾਹੀਦੀ ਹੈ। ਇਹ ਲੱਗ ਜੇ ਪਤਾ ਵੀ ਇਕਤਾ ਹੋ ਗਈ, ਰਾਜੇਵਾਲ ਦੀ ਪ੍ਰਧਾਨਗੀ ਹੋਈ। ਅਸੀਂ ਆਪਦੇ ਸਾਰੇ ਵਿਚਾਰ ਛੱਡ ਕੇ ਅਸੀਂ ਇਹਦੀ ਸ਼ੁਰੂਆਤ ਕਰਤੀ। ਫਿਰ ਸਾਡੀਆਂ ਚੰਡੀਗੜ੍ਹ ਤੁਸੀਂ ਆਉਂਦੇ ਰਹੋ
ਜੀ ਕਈ ਪ੍ਰੈਸ ਕਾਨਫਰੰਸਾਂ ਹੋਈਆਂ ਸੀ, ਮੀਟਿੰਗਾਂ ਕਰੀਆਂ ਵੀ ਆਪਾਂ ਗਾਹਾਂ ਤਿਆਰੀ ਕਰਨੀ ਹੈ ਦਿੱਲੀ ਦੀ। ਉਹ ਹੌਲੀ ਹੌਲੀ ਕਰਦੇ ਕਰਦੇ ਸਾਡੀਆਂ ਮਤਲਬ 32 ਜਥੇਬੰਦੀਆਂ ਹੋ ਗਈਆਂ, ਚੱਲ ਪਏ। ਇੱਕ ਉਦੋਂ ਅਸੀਂ ਇਹ ਕਹਿ ਕੇ ਤੁਰੇ ਸੀਗੇ ਵੀ ਅਸੀਂ ਜਿੱਥੇ ਸਰਕਾਰ ਸਾਨੂੰ ਰੋਕੂਗੀ ਅਸੀਂ ਗਾਹਾਂ ਨਹੀਂ ਜਾਣਾ, ਬੈਠਾਂਗੇ। ਸਰਕਾਰ ਨੇ ਮੇਰਾ ਖਿਆਲ ਇਸ ਗੱਲ ਤੋਂ ਭੋਲਾ ਕੰਮ ਰੱਖਿਆ, ਉਹਨੇ ਨਹੀਂ ਇੰਤਜ਼ਾਮ ਤਕੜੇ ਕਰੇ। ਠੀਕ ਹੈ, ਚਲੋ ਨਾਲ ਸਾਡੇ ਨੌਜਵਾਨ ਸੀਗੇ, ਸਾਰੇ ਲੋਕ ਸੀ ਪੰਜਾਬ ਦੇ, ਗਾਹਾਂ ਹਰਿਆਣੇ ਸਰਗਰਮ ਸੀਗੇ। ਕਈ ਥਾਂ 'ਤੇ ਹਰਿਆਣੇ ਵਾਲਿਆਂ ਨੇ ਉਹ ਜਿਹੜੇ ਬੈਰੀਅਰ ਸੀ ਉਹ ਚੱਕਤੇ, ਕਈ ਵਾਰ ਆਪਣੇ ਪੰਜਾਬ ਦੇ ਨੌਜਵਾਨਾਂ ਲਈ ਲੋਕਾਂ ਨੇ ਉਹ ਚੱਕਤੇ, ਤਾਂ ਅਸੀਂ ਦਿੱਲੀ ਪਹੁੰਚ ਗਏ। ਮੋਰਚਾ ਜੱਚ ਗਿਆ, ਵਧੀਆ ਚੱਲਿਆ। ਅਤੇ ਐਤਕੀ ਜਿਹੜਾ ਪਹਿਲਾਂ ਹੀ ਕਿਹਾ ਗਿਆ ਵੀ ਜੋ ਕੁਛ ਵੀ ਪੰਦਨ ਕਰ ਲਈਏ, ਮਤਲਬ ਵੀ ਅਸੀਂ ਤੋੜ ਕੇ ਜਾਵਾਂਗੇ, ਅਤੇ ਸਰਕਾਰ ਨੇ ਵੀ ਆਪਦੇ ਪੱਕੇ ਪ੍ਰਬੰਧ ਕਰ ਲਏ। ਉਹ ਕੰਧਾਂ ਕੱਢ ਦੇਣੀਆਂ, ਇੱਟਾਂ ਦੀਆਂ ਨਹੀਂ ਕੱਢੀਆਂ, ਸਗੋਂ ਬਾਜਰੀ ਦੀਆਂ ਕੱਢਦੀਆਂ, ਲੋਹੇ ਦੇ ਕਿੱਲ ਕੱਢ ਦੇਣੇ, ਉਹਨਾਂ ਨੇ ਵੀ ਆਪਦੀ ਮਜ਼ਬੂਤੀ ਕਰ ਲਈ। ਅਤੇ ਇੱਧਰੋਂ ਜਥੇਬੰਦੀਆਂ ਵੀ ਘੱਟ ਰਹਿ ਗਈਆਂ, ਸਾਰੀਆਂ ਜਥੇਬੰਦੀਆਂ ਤਾਂ ਹੈ ਨਹੀਂ। ਹੁਣ ਜਦੋਂ ਮੰਨੋਗੇ ਇਸ ਮੋਰਚੇ ਦੇ ਵਿੱਚ ਜਿਹੜੀਆਂ 32 ਜਥੇਬੰਦੀਆਂ ਚੋਂ ਸਿਰਫ 4 ਜਥੇਬੰਦੀਆਂ, ਡੱਲੇਵਾਲ ਸਾਹਿਬ, ਸਰਜੀਤ ਫੂਲ, ਸੰਘਾ, ਬਲਦੇਵ ਸਰ, ਪੁਰਾਣੀਆਂ ਚੋਂ ਜੇ ਆਪਾਂ ਕਰਦੇ 32 ਚੋਂ ਜਿਹੜੀਆਂ ਲੜਕੀਆਂ ਆਈਆਂ ਅੰਦੋਲਨ ਉਹ ਚੋਂ 4 ਨੇ। ਹੁਣ ਕਿੱਥੇ 32 ਕਿੱਥੇ 4। ਫਿਰ ਇਹਨਾਂ ਨੇ ਬਿਆਨ ਦਿੱਤਾ ਵੱਡੀ ਪੱਧਰ ਵੀ 17 ਜਥੇਬੰਦੀਆਂ, 17 ਪੰਜਾਬ 'ਚ ਨਹੀਂ ਹੈਗੀਆਂ, ਕੁਛ ਹਰਿਆਣੇ ਦੀਆਂ ਨੇਗੀਆਂ, ਕੁਛ ਰਾਜਸਥਾਨ ਦੀਆਂ ਨੇ, ਕੁਛ ਯੂਪੀ ਦੀਆਂ ਨੇ, ਕੁਛ 2 ਬਾਹਰੋਂ ਹੋਣਗੀਆਂ। ਕਿੱਥੇ 17 ਕਿੱਥੇ 400, ਇਹ 3-4 ਗੱਲਾਂ ਦਾ ਫਰਕ ਹੈ। ਅੰਦੋਲਨ ਤੁਸੀਂ ਕਿਹਾ ਕਿ ਇਸ ਵਾਰ ਜਿਹੜਾ ਅੰਦੋਲਨ ਆ ਉਹਦਾ ਕਾਫੀ ਫਰਕ ਆ। ਜਿਹੜਾ ਪਹਿਲਾਂ ਵਾਲਾ ਅੰਦੋਲਨ ਸੀ ਉਹ ਸਾਰੀਆਂ ਜਥੇਬੰਦੀਆਂ ਨੇ ਇਕੱਠੇ ਹੋ ਕੇ ਲੜਿਆ। ਇਸ ਵਾਰ ਪੰਜਾਬ ਦੀਆਂ 4 ਜਥੇਬੰਦੀਆਂ ਅੰਦੋਲਨ ਲੜ ਰਹੀਆਂ ਨੇ, ਪਰ ਇਕੱਠ ਤਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਲੱਗ ਰਿਹਾ ਉੱਥੇ। ਨਹੀਂ, ਬਿਲਕੁਲ ਐਤਕੀ ਇਕੱਠ ਮੇਰੇ ਹਿਸਾਬ ਤੋਂ ਉਹ ਵੱਧ ਤੋਂ ਵੱਧ 15,000, ਘੱਟ ਤੋਂ ਘੱਟ 10,000, ਇਸ ਤੋਂ ਵੱਧ ਨਹੀਂ। ਉਦੋਂ ਗਿਆ ਜੇ ਸਾਰੇ ਭਾਰਤ ਦੇ ਵਿੱਚੋਂ ਲਾ ਦੀਏ, ਵਿੱਚ ਹਰਿਆਣਾ, ਵਿੱਚ ਰਾਜਸਥਾਨ, ਵਿੱਚ ਪੰਜਾਬ, ਵਿੱਚ ਦੂਜੀਆਂ ਸਟੇਟਾਂ, ਯੂਪੀ, ਉਦੋਂ ਲੱਖਾਂ ਦਾ ਗਿਆ ਸੀਗਾ ਪਹਿਲੀ ਵਾਰ। ਅਤੇ ਫਿਰ ਜਦੋਂ ਅਸੀਂ ਜੱਜ ਗਏ ਫਿਰ ਤਾਂ ਉੱਥੇ ਲੱਖਾਂ ਦੀ ਗਿਣਤੀ ਕਹਿੰਦੇ ਇਕੱਠ ਰਹੇਗਾ। ਇਸ ਵਾਰ ਕਿਉਂ ਇੰਨੇ ਭੁਲੇਖੇ ਪੈ ਰਹੇ ਨੇ ਕਿ ਸਾਡੇ ਤੋਂ ਬਿਨਾਂ ਅੰਦੋਲਨ ਹੀ ਨਹੀਂ ਜਿੱਤਿਆ ਜਾਣਾ, ਸਾਡੇ ਤੋਂ ਬਿਨਾਂ ਦਿੱਲੀ ਨਹੀਂ ਪਹੁੰਚ ਸਕੇ, ਜਾਂ ਸਾਡੇ ਤੋਂ ਬਿਨਾਂ ਸਰਕਾਰ ਦੇ ਨਾਲ ਪੰਗੇ ਹੀ ਨਹੀਂ ਲਿਆ ਗਿਆ? ਨਹੀਂ, ਇਹ ਤਾਂ ਅਸੀਂ ਕਿਸੇ ਨੇ ਗੱਲ ਨਹੀਂ ਕਹੀ, ਕਿਸੇ ਦੀ ਲੀਡਰ ਨੇ ਸਾਡੇ। ਪ੍ਰੈਸ ਕਾਨਫਰੰਸ ਦੇ ਜ਼ਰੀਏ ਜਦੋਂ ਤੁਹਾਡੇ ਨਾਲ ਸਵਾਲ ਜਵਾਬ ਹੁੰਦੇ ਨੇ, ਪੱਤਰਕਾਰ ਸਵਾਲ ਜਵਾਬ ਕਰਦੇ ਨੇ, ਤਾਂ ਉਦੋਂ ਵੀ ਪ੍ਰੋਪਰ ਤਰੀਕੇ ਨਾਲ ਜਵਾਬ ਨਹੀਂ ਦਿੱਤੇ ਜਾਂਦੇ ਕਿਸਾਨ। ਨਹੀਂ, ਚਲੋ ਇੱਕ ਤਾਂ 2 ਗੱਲਾਂ ਹੁੰਦੀਆਂ, ਲੀਡਰਸ਼ਿਪ ਵੀ ਕਾਫੀ ਹੁੰਦੀ ਹੈ, ਪ੍ਰੈਸ ਵੀ ਬਹੁਤ ਜ਼ਿਆਦਾ ਹੁੰਦੀ ਹੈ। ਜਿਵੇਂ ਤੁਸੀਂ ਹੁਣ ਅੱਜ ਬਹਿ ਕੇ ਗੱਲ ਪੁੱਛ ਲਓਗੇ, ਉੱਥੇ ਸੰਭਵ ਵੀ ਨਹੀਂ ਹੈਗੀ। ਹਰ ਇੱਕ ਪੱਤਰਕਾਰ ਇਹ ਸੋਚਦਾ ਮੈਂ ਪੁੱਛ ਜਾਂ ਸਵਾਲ। ਮੈਂ ਕਹਿੰਦਾ ਸਾਡੇ ਤੁਸੀਂ ਲੀਡਰਾਂ ਨੂੰ ਪੜ੍ਹੇ ਲਿਖੇ ਜਾਂਦੇ ਹੁੰਦੇ ਹੋ, ਵੀ ਪ੍ਰੈਸ ਹੁੰਦੀ ਹੈ ਜੀ। ਤੁਸੀਂ ਵੀ ਜੇ ਪਹਿਲਾਂ ਆਪਦੀ ਇੱਕ ਮੀਟਿੰਗ ਕਰਕੇ ਆਓ, ਅਸੀਂ ਦੇਖੋ ਅਸੀਂ ਸਰਕਾਰ ਨਾਲ ਮੀਟਿੰਗਾਂ ਕਰੀਆਂ, ਉੱਥੇ ਮੇਰਾ ਖਿਆਲ 12 ਮੀਟਿੰਗਾਂ ਮੰਗੂ ਹੋਈਆਂ, ਸਾਡਾ ਤੈਅ ਕਰਿਆ ਸੀ ਵੀ 4 ਲੀਡਰ ਬੋਲਣਗੇ। ਲੀਡਰ ਸੀ ਬਦਲ ਜ਼ਰੂਰ ਦਿੰਦੇ ਸੀ ਵੀ ਐਤਕੀ ਆਹ 4 ਬੋਲਣਗੇ, ਦੂਜੇ ਦੀ ਤਾਕਤ ਨਹੀਂ ਸੀ ਵੀ ਉਹ ਬੋਲ ਜੇ। ਮੈਂ ਤੁਹਾਨੂੰ ਵੀ ਰਾਏ ਦੇਣੀ ਚਾਹੁੰਦਾ, ਜਿੰਨੀ ਪ੍ਰੈਸ ਤੁਸੀਂ ਬਾਹਰ ਖੜੇ ਤੁਸੀਂ ਰਾਏ ਕਰ ਲਓ ਵੀ ਆਹ 5 ਪੱਤਰਕਾਰ ਇਸ ਮੀਟਿੰਗ ਦੇ ਵਿੱਚ ਕਿਸਾਨਾਂ ਨੂੰ ਸਵਾਲ ਕਰਨਗੇ। ਇੱਕ ਨੇ ਸਵਾਲ ਕਰਤਾ, ਕਿਸਾਨਾਂ ਨੇ ਜਵਾਬ ਦਿੱਤਾ, ਦੂਜੇ ਸੁਣੀ ਗਏ, ਲਿਖੀ ਗਏ, ਦੂਜੇ ਨੇ ਸਵਾਲ ਕਰਤਾ, 5 ਜਾਣੇ ਸਵਾਲ ਕਰੋ ਸੀ ਇੱਕ ਵਾਰੀ। ਹੁਣ ਤੁਸੀਂ ਲੀਡਰ ਉੱਥੇ ਅਸੀਂ 10 ਬੈਠੇ ਹਾਂ ਜਿਹੜੇ ਮੂਹਰੇ ਜਵਾਬ ਦੇਣਾ ਗਿਆ, ਜਿਵੇਂ ਕਹਿੰਦੇ 11 ਕਬਾਹੇ ਦੀ ਅਸੀਂ ਇਸ ਗੱਲਬਾਤ 'ਚ। ਅਤੇ ਮੇਰੇ ਖਿਆਲ 'ਚ ਤੁਹਾਡਾ ਹੋਊ 100 ਪੱਤਰਕਾਰ ਮੇਰੇ ਹਿਸਾਬ ਜਿੰਨੀ ਸਾਰੀ ਪ੍ਰੈਸ ਇਕੱਠੀ ਹੋਈ ਸੀ, ਅਤੇ ਸਾਰੇ ਇੱਕ ਲਗਤ ਬੋਲੋਗੇ। ਮੈਨੂੰ ਤਾਂ ਇਹ ਲੱਗਦਾ ਤੁਹਾਡੀ ਸਿਆਣਪ ਵੀ ਰੁੱਝ ਜਾਂਦੀ ਹੈ, ਸਾਡੀ ਤਾਂ ਰੁੱਝਦੀ ਹੈ ਕਿਸਾਨ ਲੀਡਰਾਂ ਦੀ। ਮਤਲਬ ਜਿਹੜੀ ਪ੍ਰੈਸ ਹੈ, ਜੇ ਕਹਿ ਦਈਏ ਕਲਮ ਤਲਵਾਰ ਨਾਲ ਤਿੱਖੀ ਹੁੰਦੀ ਹੈ, ਜਿਹੜਾ ਬੜਾ ਵੱਡਾ ਕੰਮ ਕਰ ਜਾਂਦੀ ਹੈ। ਜੇ ਉਹ ਦਾ ਸੂਝ ਨਾਲ ਆਪਦਾ ਸਵਾਲ ਨਹੀਂ ਪੁੱਛਣਗੇ, ਮਤਲਬ ਉਹੀ ਜਿਵੇਂ ਆਮ ਜਟਕਾ ਰੌਲਾ ਪੈਂਦਾ ਰੌਲਾ ਪਾਉਣਗੇ ਉੱਤੋਂ ਦੀ, ਉਹ ਉੱਤੋਂ ਦੀ, ਫਿਰ ਲੀਡਰ ਕੀ ਜਵਾਬ ਦੇ ਦੂਗਾ? ਇੱਕ ਸਵਾਲ ਜਿਹੜਾ ਕਿ ਕਾਫੀ ਵਾਇਰਲ ਹੋ ਰਿਹਾ, ਇੱਕ ਕੁੜੀ ਨੇ ਪੁੱਛਿਆ ਸੀਗਾ ਸਵਾਲ, ਉਹ ਕਹਿੰਦੀ ਕਿ ਕੀ ਕਿਸਾਨ ਆਗੂਆਂ ਦੀ ਇਸ ਵਾਰ ਹੈਂਕੜਬਾਜੀ ਸਮਝੀਏ? ਕਿ ਕਿਸਾਨ ਜਿਹੜਾ SKM ਕਹਿ ਰਿਹਾ, ਅਸੀਂ ਪੋਲੀਟੀਕਲ ਧਿਰ ਦੇ ਵੱਲੋਂ ਵੀ ਉਹਨਾਂ ਨੇ ਚੋਣਾਂ ਲੜੀਆਂ ਨੇ, SKM ਨੇ, ਅਤੇ ਉਹ ਉਹਨਾਂ ਦੇ ਨਾਲ ਸੰਧੀ ਨਹੀਂ ਕਰਨ ਨੂੰ ਤਿਆਰ ਹੈਗਾ, ਜਿਹੜਾ ਗੈਰ ਰਾਜਨੀਤਿਕ ਧੜਾ ਗਾ। ਹੈਂਕੜਬਾਜੀ ਕਿਸੇ 'ਚ ਨਹੀਂ। ਮੇਰੀ ਗੱਲ ਸੁਣੋ, ਮੇਰਾ ਖਿਆਲ ਹੈ ਜਦੋਂ ਆਪਾਂ ਅੰਦੋਲਨ ਜਿੱਤ ਕੇ ਆਏ ਸੀਗੇ, ਆਉਣ ਸਾਰ ਇੱਕ ਫੋਰਮ ਤਾਂ ਪਹਿਲੇ ਸਾਡੇ ਚੱਲਦਾ। ਕੀ ਮੰਨਦੇ ਹੋ ਵੀ ਤੁਸੀਂ ਉਹ ਅੰਦੋਲਨ ਜਿੱਤ ਲਿਆ ਸੀ? ਹਾਂ, ਬਿਲਕੁਲ। ਮੈਂ ਜਿਵੇਂ ਅੱਜ ਵੀ MSP ਦੀ ਲੜਾਈ ਨਹੀਂ ਢਿੱਲੋਂ ਸਾਹਿਬ ਬੈਠੇ ਹੋਏ, ਮੈਨੂੰ ਜਵਾਬ ਦੇ ਦੇਣ ਦੇ। ਇੱਥੋਂ ਅਸੀਂ ਕਿੰਨੀਆਂ ਮੰਗਾਂ ਲੈ ਕੇ ਗਿਆ? ਤਿੰਨੇ ਕਾਲੇ ਕਾਨੂੰਨ, ਬਿਜਲੀ ਐਕਟ, ਪਰਾਲੀ ਐਕਟ। ਬਿਜਲੀ ਐਕਟ ਤਾਂ ਫਿਰ ਵੀ ਲਾਗੂ ਨਹੀਂ, ਬਿਲਕੁਲ ਨਹੀਂ। ਉਹਨਾਂ ਨੇ ਮੰਨ ਲਿਆ ਵੀ ਅਸੀਂ ਮਤਲਬ ਇਹਨੂੰ ਖਤਮ ਕਰ ਦਾਂਗੇ। ਮੇਰੀ ਗੱਲ ਸੁਣੋ, ਤਿੰਨੇ ਕਾਲੇ ਕਾਨੂੰਨ ਤੁਹਾਡੇ ਖਤਮ ਕਰੇ, ਉਹ ਮੰਗਾਂ ਤਾਂ ਉੱਥੇ ਜਾ ਕੇ ਜੁੜੀਆਂ।
ਸਰਕਾਰੀ ਖਰੀਦ, ਵਡੇਪਾ ਪੈਨਸ਼ਨ, ਲਖੀਵੀਰ ਖੀਰੀ ਵਾਲਾ ਮਸਲਾ, ਸਮਝਣਾ ਗੱਲ। ਇਹ ਕਾਫੀ ਮੰਗਾਂ ਤਾਂ ਉੱਥੇ ਜਾ ਕੇ 10,000 ਰੁਪਇਆ ਪੈਨਸ਼ਨ ਵਡੇਪਾ ਇਹ ਉੱਥੇ ਜੁੜ ਗਈਆਂ। ਮਤਲਬ ਕੁਛ ਬੰਦੇ ਚਾਹੁੰਦੇ ਸੀ ਵੀ ਇਹ ਅੰਦੋਲਨ ਦੀ ਫੂਕ ਨਿਕਲ ਜੇ ਇੱਥੇ। ਮੈਂ ਜਿਹੜੀ ਗੱਲ ਤੁਹਾਨੂੰ ਕਰਨੀ ਚਾਹੁੰਦਾਗਾ ਵੀ ਉਹ ਕਹਿੰਦੇ ਸੀ ਵੀ ਤੁਸੀਂ ਲਾ ਲਓ ਵੀ 19 ਤਰੀਕ ਨੂੰ ਐਲਾਨ ਕਰਿਆ ਮੋਦੀ ਨੇ, 11 ਨੂੰ ਉੱਠ ਜਾ 20 ਦਿਨ ਲੱਗੇ ਸਾਡੇ ਉਹਨੂੰ ਸੈੱਟ ਕਰਨ ਤੇ। ਕੁਛ ਤਾਂ ਪ੍ਰੈਸ ਲੱਗੀ ਹੋਈ ਸੀ ਇਸ ਗੱਲ ਤੇ, ਉਹਨੂੰ ਮੈਂ ਮੋਦੀ ਪ੍ਰੈਸ ਕਹਾਂ ਕੀ ਕਹਾਂ ਵੀ ਅੰਦੋਲਨ ਨੂੰ ਇੱਥੇ ਖਰਾਬ ਕੀਤਾ ਜਾਵੇ, ਇੱਥੇ ਰਿਹਾ ਵੀ ਜਾਣਾ ਨਹੀਂ ਜੀ। ਮੇਰੀ ਪ੍ਰੈਸ ਨੇ ਤੁਹਾਡਾ ਸਾਥ ਦਿੱਤਾ? ਨਹੀਂ ਮੈਂ ਕੁਛ ਪ੍ਰੈਸ ਕਿਹਾ ਜੀ, ਮੈਂ ਕੁਛ ਪ੍ਰੈਸ। ਜਿਹੜੀ ਪ੍ਰੈਸ ਨੇ ਤੁਹਾਡਾ ਸਾਥ ਦਿੱਤਾ ਉਹਨਾਂ ਦਾ ਤੁਸੀਂ ਕਿੰਨਾ ਕੁ ਸਾਥ ਦਿੱਤਾ? ਕਿਉਂਕਿ ਕਾਫੀ ਪੱਤਰਕਾਰਾਂ ਨੂੰ NIA ਦੇ ਨੋਟਿਸ ਆਏ, ਕਾਫੀ ਪੱਤਰਕਾਰਾਂ ਨੂੰ ਜੁਰਮਾਨੇ ਭਰਨੇ ਪਏ ਨੇ, ਉਹਨਾਂ ਦਾ ਤੁਸੀਂ ਕਿੰਨਾ ਕੁ ਸਾਥ ਦਿੱਤਾ ਜਥੇਬੰਦੀਆਂ? ਮੇਰੀ ਗੱਲ ਸੁਣੋ, ਆ ਸਾਡਾ ਨੌਜਵਾਨ ਗਿਆ, ਸ਼ਹੀਦ ਹੋ ਗਿਆ, ਜਾਣ ਗਏ, ਤੁਹਾਡੀ ਜਾਨ ਤਾਂ ਨਹੀਂ ਗਈ? ਕੀ ਹੋ ਗਿਆ ਜੇ ਤੁਹਾਡੇ ਤੇ ਇੱਕ ਪਰਚਾ ਦਰਜ ਹੋ ਗਿਆ? ਲਖੀਮਪੁਰ ਖੀਰੀ 'ਚ ਇੱਕ ਪੱਤਰਕਾਰ ਦੀ ਡੈਥ ਹੋਈ ਹੈ। ਨਹੀਂ ਮੇਰੀ ਗੱਲ ਤਾਂ ਸੁਣੋ ਵੀ ਮੇਰਾ ਮਤਲਬ ਕਿ ਜੇ ਪੱਤਰਕਾਰ ਦੀ ਜਾਨ ਜਾਂਦੀ ਆ ਫੇਰ ਹੀ ਸਾਥ ਦਿਓਗੇ? ਨਹੀਂ ਮੇਰਾ ਕਹਿਣ ਦਾ ਮਤਲਬ ਉਸ ਤੇ ਜਾਨਾਂ ਜਾਂਦੀਆਂ ਹੁੰਦੀਆਂ ਸਰ, ਜਾਂਦੀਆਂ ਜਦੋਂ ਲੜਾਈ ਲੜਾਂਗੇ, ਜੰਗ ਲੜਾਂਗੇ, ਉਹ ਤਾਂ ਜਾਨਾਂ ਜਾਂਦੀਆਂ। ਜਿਹੜੀ ਮੈਂ ਤੁਹਾਨੂੰ ਗੱਲ ਕਹਿਣਾ ਵੀ ਹੈਂਕੜਬਾਜੀ, ਅਸੀਂ ਆਏ ਆਪਣਾ ਕੀ ਹੈ ਆਪਣਾ ਗ੍ਰਾਹਾਂ ਸਾਹਿਬ ਅੱਡ ਲੜ ਰਹੀ ਸੀ ਪਹਿਲਾਂ ਵੀ, ਧਨੇਰ ਤੇ ਪੰਨੂ ਅੱਡ ਲੜ ਰਹੇ ਸੀਗੇ, ਠੀਕ ਹੈ ਨਾ ਗੱਲ। ਅਸੀਂ ਇਲੈਕਸ਼ਨ ਚਲੇ ਗਏ, ਕੁਛ ਇਲੈਕਸ਼ਨ ਤੋਂ ਡੱਲੇਵਾਲ ਸਾਹਿਬ ਬਾਹਰ ਰਹਿ ਗਿਆ, ਅਸੀਂ ਫੇਰ ਕੋਸ਼ਟ ਕੀਤੀ, ਸਾਰਿਆਂ ਨੂੰ ਹਿੰਮਤ ਜ਼ਿਆਦਾ ਰਾਜਲ ਨੇ ਕਰੀ। ਆਪਣਾ ਕੀ ਸੀਗਾ ਇੱਕ ਖੇਤੀਬਾੜੀ ਹਰ ਕਹਿ ਦਈਏ ਉਹਦਾ ਨਾਂ ਸੀਗਾ, ਉਹਦੀ ਮੌਤ, ਉਹਦਾ ਭੋਗ ਪਾਇਆ ਸੀ ਉਹਨੇ, ਉਹ ਉੱਥੇ ਭੋਗ ਤੇ ਮੈਨੂੰ ਵੀ ਸੱਦ ਲਿਆ। ਅਸੀਂ 11 ਜਥੇਬੰਦੀਆਂ ਬਾਗੀਆਂ। ਰਾਜਲ ਨੇ ਇੱਕ ਗੱਲ ਕਹੀ ਸੀ ਵੀ ਆਪਾਂ ਨੂੰ ਇਕਤਾ ਕਰਨੀ ਚਾਹੀਦੀ ਹੈ, ਜੇ ਕਿਸੇ ਤੋਂ ਫਰਕ ਰਹਿ ਗਿਆ ਉਹ ਬੰਦਾ ਫੀਲ ਕਰ ਲੇ ਵੀ ਮੈਥੋਂ ਫਰਕ ਹੋ ਗਿਆ, ਮੈਂ ਫੀਲ ਕਰਦਾ। ਤੇ ਜਦੋਂ ਮੈਨੂੰ ਬੋਲਣ ਦਾ ਟਾਈਮ ਮਿਲਿਆ ਮੈਂ ਕਿਹਾ ਵੀ ਰਾਜਲ ਸਾਹਿਬ ਤਾਂ ਬਹੁਤ ਵਧੀਆ ਗੱਲ ਕਰੀ, ਜਿਹੜਾ ਬੰਦਾ ਏਕਤਾ ਤੋਂ ਭੱਜੂਗਾ ਉਹ ਕਿਸਾਨਾਂ ਦਾ ਗੁਜ਼ਾਰ ਹੋਊਗਾ। ਮੈਂ ਉੱਥੇ ਇੰਨੀ ਗੱਲ ਕਹਿ ਕੇ ਤੇ ਨਾਲ ਹੀ ਮੈਂ ਰਾਜਲ ਨੂੰ ਬੇਨਤੀ ਕੀਤੀ ਵੀ ਤੂੰ ਮੀਟਿੰਗ ਸੱਦ ਲੈ। ਤੁਸੀਂ ਕਦੋਂ ਏਕਤਾ ਕੀਤੀ ਹੁਣ? ਸੁਣ ਲਓ ਨਾ ਮੇਰੀ ਗੱਲ ਤਾਂ ਸੁਣ ਲਓ ਵੀ ਸਾਰੇ ਮੈਨੂੰ ਜਵਾਬ ਤਾਂ ਦੇ ਦੇਣ। ਤਾਂ ਰਾਜਲ ਨੇ 18 ਦੀ ਮੀਟਿੰਗ ਸੱਦ ਲਈ, 18 'ਚ ਕੋਈ ਸਾਡਾ ਫਰਕ ਪੈ ਗਿਆ ਮੀਟਿੰਗ ਜਾਣ 'ਚ, ਉਲਝ ਗਈ ਤਾਣੀ ਸਾਡੀ। ਦੂਜੀ ਵਾਰ ਅਸੀਂ ਮੀਟਿੰਗ ਸੱਦ ਕੇ ਵੀ ਇਹਦਾ ਹੱਲ ਕਿਵੇਂ ਕਰੀਏ, ਏਕਤਾ ਕਰਨੀ ਲਾਜ਼ਮੀ ਹੈ। ਅਸੀਂ 3 ਕਮੇਟੀਆਂ ਬਣਾਈਆਂ, 5 ਮੈਂਬਰੀ ਕਮੇਟੀ ਜਿਹੜੀ ਰਾਜਾਂ ਨਾਲ ਗੱਲ ਨਹੀਂ, ਉਹਦੇ ਵਿੱਚ ਮੈਂ ਵੀ ਸੀਗਾ, ਤੇ ਇੱਕ ਕਮੇਟੀ ਭਨੇਰ ਨਾਲ ਗੱਲ ਕਰਨੀ ਸੀ, ਇੱਕ ਡੱਲੇਵਾਲ ਸਾਹਿਬ ਨਾਲ ਕਰਨੀ। ਰਾਜਾਂ ਨਾਲ ਮੈਂ 3-4 ਮੀਟਿੰਗਾਂ ਮੈਂ ਖੁਦ ਆਪ ਗਿਆ, 3 ਕਮੇਟੀਆਂ ਹੋਈਆਂ, ਰਾਜਾ ਸਾਹਿਬ ਤਾਂ ਆ ਗਈ, ਹੋ ਗਈ ਇੱਕ ਤਾਂ। ਫਿਰ ਅਸੀਂ ਭਨੇਰ ਕੋਲੇ ਗਈ ਸਾਡੀ ਕਮੇਟੀ, ਉਹਨੇ ਇੱਕ ਗਿੱਦੜ ਚਿੱਠਾ ਲਿਖਤਾ ਜੀ ਪਹਿਲਾਂ ਤੁਸੀਂ ਸ਼ਰਤਾਂ ਮੰਨੋ ਸਾਡੀਆਂ। ਮਤਲਬ ਕੀ ਸੀ ਸਰ? ਚੱਲ ਸ਼ਰਤਾਂ ਵੀ ਕੁਛ ਵੀ ਹੋਣ, ਅਸੀਂ ਕਹੇ ਵੀ ਦਿੱਲੀ ਵਾਲਾ ਕੰਮ ਦਿੱਲੀ ਰਹਿ ਗਿਆ, ਹੁਣ ਦੁਬਾਰਾ ਏਕਤਾ ਕਰ, ਕੋਈ ਕਿਸੇ ਦੀ ਨਾ ਅਸੀਂ ਤੁਹਾਨੂੰ ਸ਼ਰਤ ਮਨਾਈਏ ਨਾ ਅਸੀਂ ਮੰਨੀਏ। ਅਸੀਂ ਜਵਾਬ ਦਿੱਤਾ। ਡੱਲੇਵਾਲ ਕਹਿੰਦਾ ਮੈਂ ਤਾਂ ਗੱਲ ਹੀ ਨਹੀਂ ਕਰਨੀ। ਏਕਤਾ ਨਾ ਹੋਣ ਦਾ ਜ਼ਿੰਮੇਦਾਰ ਬੰਦਾ ਕੌਣ ਹੈ? ਮੈਂ ਪ੍ਰੈਸ ਨੂੰ ਬੇਨਤੀ ਕਰਦਾ ਵੀ ਕਿਹੜਾ ਬੰਦਾ ਏਕਤਾ ਨਹੀਂ ਚਾਹੁੰਦਾ। ਬਰਨਾਲੇ ਦੇ ਵਿੱਚ ਵੱਡਾ ਇਕੱਠ ਹੋਇਆ, ਭਨੇਰ ਨੇ ਇਹ ਗੱਲ ਕਹੀ ਵੀ ਜੇ ਏਕਤਾ ਵਾਸਤੇ ਹੱਥ ਬੰਨਣੇ ਪੈ ਗਏ ਮੈਂ ਹੱਥ ਵੀ ਮੰਨੂਗਾ। ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ। ਰੂਦੂ ਸਿੰਘ ਵੀ ਕਹਿੰਦਾ ਵੀ ਹੱਥ ਬੰਨਣੇ ਪੈ ਗਏ ਹੱਥ ਮੰਨਾਂਗੇ, ਫਿਰ ਬੰਨ ਲਓ। ਸੁਣ ਲਓ ਮੇਰੀ ਗੱਲ, ਤੂੰ ਹੁਣ ਮੈਨੂੰ ਗੱਲ ਕਰ ਰਿਹਾ ਵੀ ਏਕਤਾ ਉਹਦੇ। ਡੱਲੇਵਾਲ ਨੇ ਕੀ ਕਿਹਾ? 5 ਵਾਰੀ ਲੋਕਾਂ ਦੇ ਹੱਥ ਖੜੇ ਕਰਾਏ, ਬੋਲੋ ਰਾਜਨੀਤਿਕ ਲੋਕਾਂ ਨੂੰ ਲੈ ਕੇ ਜਾਣਾ ਕਿ ਨਹੀਂ। ਹੁਣ ਜਦੋਂ ਲੀਡਰ ਨਹੀਂ ਕਹਿ ਦੂਗਾ ਲੋਕ ਤਾਂ ਮਗਰ ਨਹੀਂ ਕਹਿਣਗੇ, ਫਿਰ ਦੋਸ਼ੀ ਕੌਣ ਹੈ ਇਸ ਗੱਲ ਦਾ ਵੀ ਜਿਹੜਾ ਏਕਤਾ ਨਹੀਂ ਹੋਣ ਦਿੰਦਾ? ਅਸੀਂ ਤਾਂ ਤਿਆਰ ਸੀ। ਜਦੋਂ ਪਹਿਲਾਂ ਵਾਲਾ ਅੰਦੋਲਨ ਲੜਿਆ ਉਦੋਂ ਤੁਸੀਂ ਕਿਹਾ ਕਿ ਰਾਜਨੀਤਿਕ ਬੰਦਾ ਇੱਥੇ ਨਹੀਂ ਆਊਗਾ। ਬਿਲਕੁਲ। ਰਵਨੀਤ ਸਿੰਘ ਬਿੱਟੂ ਤੁਹਾਡੇ ਉੱਥੇ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਗਏ, ਉਹਨਾਂ ਦਾ ਤੁਸੀਂ ਵਿਰੋਧ ਕਰਿਆ। ਉਹਨਾਂ ਦੇ ਨਾਲ ਕੁਲਵੀਰ ਸਿੰਘ ਜੀ ਗਏ, ਉਹਨਾਂ ਦਾ ਵੀ ਵਿਰੋਧ ਕਰਿਆ। ਜਿਹੜਾ ਰਾਜਨੀਤਿਕ ਲੀਡਰ ਪਹਿਲਾਂ ਵਾਲੇ ਅੰਦੋਲਨ ਦੇ ਵਿੱਚ ਗਿਆ ਤੁਸੀਂ ਉਹਨਾਂ ਦਾ ਵਿਰੋਧ ਕਰਿਆ, ਫਿਰ ਹੁਣ ਕਿਉਂ ਰਾਜਨੀਤਿਕ ਲੀਡਰ ਉਹਨਾਂ ਇਸ ਅੰਦੋਲਨ ਦਾ ਹਿੱਸਾ ਬਣਨਾ? ਖੜ ਜਾ ਮੇਰੀ ਗੱਲ ਤਾਂ ਸੁਣੋ। ਮੈਂ ਕਹਿੰਦਾ ਸੀ ਕਿਹਾ ਵੀ ਕਿਸੇ ਰਾਜਨੀਤਿਕ ਬੰਦੇ ਨੂੰ ਬੋਲਣ ਨਹੀਂ ਦੇਵਾਂਗੇ, ਢਿੱਲੋਂ ਬਿਲਕੁਲ ਕਰਿਆ, ਬੋਲਣ ਵੀ ਨਹੀਂ ਦਿੱਤਾ। ਸੁਣ ਲੈ ਮੇਰੀ ਗੱਲ। ਡੱਲੇਵਾਲ ਕਹਿੰਦਾ ਵੀ ਰਾਜਨੀਤਿਕ ਲਿਜਾਣੇ ਕਿ ਨਹੀਂ ਲਿਜਾਣੇ, ਤਾਂ ਇਹਨੇ ਲੱਖਾ ਕੇ ਬੋਲਣ ਦਿੱਤਾ। ਉਹ ਵੀ ਉਹਨੇ ਸਾਡੇ ਨਾਲ ਇਲੈਕਸ਼ਨ ਲੜੀ ਹੈ। ਮਾਤਲ ਲੱਖੇ ਸਿਧਾਣੇ ਨੇ ਅਸੀਂ ਟਿਕਟ ਦਿੱਤੀ, ਲੈ ਲਓ, ਯਾਦ ਕਹਿ ਦੋ ਸਾਤੋਂ ਬਾਹਰ ਕੋਈ ਲੜ ਲਿਆ, ਉਹ ਲੜੀ ਹੈ। ਲੱਖਾ ਤਾਂ ਇਸ ਚੀਜ਼ ਨੂੰ ਮੰਨਦੇ ਨਹੀਂ, ਕਹਿੰਦਾ ਮੈਂ SSM ਦਾ ਹਿੱਸਾ ਹੀ ਹੈ। ਨਹੀਂ ਜਾਂ ਨਾ ਸਾਡਾ ਹਿੱਸਾ ਨਾ ਹੋਵੇ ਕਿ ਫਿਰ ਸਾਡੇ ਹਿੱਸੇ ਵਾਲੇ ਜਿਹੜੇ ਰਾਜਨੀਤਿਕ ਉਹ ਨਹੀਂ ਉੱਥੇ ਡੱਲੇਵਾਲ ਸੱਦਣੇ। ਉਹ ਲੱਖਾ ਇਲੈਕਸ਼ਨ ਤਾਂ ਲੜੀ ਹੈ ਨਾ, ਉਹਨੂੰ ਕਿਉਂ ਬੋਲਣ ਦਿੱਤਾ? ਮਤਲਬ ਉਹ ਸਾਰੀ ਮੈਂ ਕਹਿੰਦਾ ਅਗਵਾਈ ਕਰ ਰਿਹਾ ਅੰਦੋਲਨ ਦੀ, ਇਸ ਵਕਤ ਨਾਲ ਰਹਿੰਦਾ। ਲੱਖੇ ਦਾ ਵੀ ਵਿਰੋਧ ਹੋਇਆ? ਨਹੀਂ ਮੈਂ ਤਾਂ ਡੱਲੇਵਾਲ ਤੇ ਸਵਾਲ ਹੈ ਮੇਰਾ। ਵਿਰੋਧ ਤਾਂ ਨੌਜਵਾਨ ਥੱਲੇ ਕਰਦੇ, ਉਹ ਅੱਡ ਗੱਲ ਹੁੰਦੀ ਹੈ ਵੀ ਉਹ ਕਿਉਂ ਬੋਲਿਆ। ਏਕਤਾ ਦਾ ਜੇ ਭਗੌੜਾ ਹੈ ਮੈਨੂੰ ਕਹਿਣਾ ਪਊਗਾ ਡੱਲੇਵਾਲ ਵਾਲਾ, ਅਸੀਂ ਭਗੌੜੇ ਨਹੀਂ ਹੈਗੇ। ਅਸੀਂ ਹੁਣ ਵੀ ਏਕਤਾ ਚਾਹੁੰਦੇ ਹਾਂ। ਏਕਤਾ ਮੈਂ ਫਿਰ ਐਤਕੀ ਵਾਲੀ ਮੀਟਿੰਗ 'ਚ ਮੈਂ ਪੂਰਾ ਮੱਥ ਕੇ ਗਿਆ, ਮੈਨੂੰ ਬੜੀ ਵੱਡੀ ਚਿੰਤਾ ਵੀ ਵੱਡਾ ਅੰਦੋਲਨ ਚੱਲ ਪਿਆ, ਜੇ ਏਕਤਾ ਨਹੀਂ ਹੁੰਦੀ ਅੰਦੋਲਨ ਨਹੀਂ ਜਿੱਤ ਸਕਦੇ। ਮੈਂ ਸਮਝ ਲੈ ਪੂਰੀ ਕਰਕੇ ਗੱਲ ਮੈਂ ਕਰਕੇ ਗੱਡੀ ਜਿਹੜੇ ਛੋਟਾ ਭਾਈ ਮੈਨੂੰ ਕਹਿੰਦਾ ਕੀ ਮੱਥ ਕੇ ਆਇਆ? ਮੈਂ ਕਿਹਾ ਮੈਂ ਇੱਕ ਗੱਲ ਮੱਥ ਕੇ ਆਇਆ ਜੀ, ਕਮੇਟੀ ਬਣ ਗਈ।
ਕਮੇਟੀ ਏਕਤਾ ਕਰ ਲੂਗੀ, ਏਕਤਾ ਕਰਕੇ ਉਹ ਅੰਦੋਲਨ ਚੱਲੀ ਜਾਊਗਾ, ਅੰਦੋਲਨ ਕੋਈ ਹਟਾਉਣਾ ਨਹੀਂ। ਕਿਉਂ ਜੇ ਇੱਕ ਅੰਦੋਲਨ ਸਾਡਾ ਵਿੱਢਿਆ ਸੀ, ਥੋੜ੍ਹੀ ਵੀ ਥੱਲੇ ਲਾਉਣਾ ਬੰਦਾ ਅੰਦੋਲਨ ਪਿੱਛੇ ਹਟਾਉਣਾਗਾ। ਤਾਂ ਕਹਿੰਦਾ ਵੀ ਕੀ ਕਹੇਗਾ, ਮੈਂ ਕਮੇਟੀ 'ਤੇ ਜ਼ੋਰ ਦਿਓ। ਜੋ ਮੇਰੀ ਵਾਰੀ ਆਈ ਮੈਂ 30 ਕੁ ਬੰਦਿਆਂ ਬਾਅਦ ਬੋਲਿਆ ਮੰਨਦੇ ਆ ਸਾਡੇ ਆਗੂਆਂ ਦਾ, ਕਹਿੰਦੇ ਰੂਲ ਸਿੰਘ ਤੂੰ ਦੱਸ। ਮੈਂ ਕੁਛ ਨਹੀਂ ਕਹਿਣਾ ਵੀ ਕੀ ਕਰਨਾ, ਮੈਂ ਕਮੇਟੀ ਦੇ ਹੱਕ 'ਚ ਸੀਨੀਅਰ ਲੀਡਰਾਂ ਦੀ ਕਮੇਟੀ ਬਣਾ ਦੂੰ ਅਤੇ ਜਾ ਕੇ ਡੱਲਿਆਂ ਨਾਲ ਗੱਲ ਕਰਨ, ਡੱਲਿਆਂ ਗੱਲ ਕਰਕੇ ਫਿਰ ਆਪਾਂ 2 ਮੀਟਿੰਗਾਂ ਸੱਦੀਏ, ਅੰਦੋਲਨ ਹੀ ਚੱਲਦਾ ਰਹੂ। ਜੇ ਆਪਣਾ ਇਹ ਫੈਸਲਾ ਹੋ ਜਾਂਦਾ ਵੀ ਸਾਰੇ ਜਿਹੜੇ ਕਿਤੇ ਰਸਤੇ ਘੇਰਨੇ ਨੇ ਇਸ ਨੂੰ ਘੇਰ ਲਾ ਕੇ ਕੋਈ ਫਰਕ ਨਹੀਂ ਪੈਂਦਾ, ਸਾਰੇ ਸਰਬਸੰਮਤੀ ਹੋ ਗਈ ਉਸ ਗੱਲ 'ਤੇ, ਕਮੇਟੀ ਬਣ ਗਈ। ਕਮੇਟੀ ਦੇ ਵਿੱਚ ਸੀਨੀਅਰ ਲੀਡਰ 6 ਸੀ ਪਾਤੇ। ਹੁਣ ਇੱਕ ਤਾਂ ਉਹਨਾਂ ਨੇ ਸਾਡੀ ਲੀਡਰਾਂ ਨੇ ਗੱਲ ਕਰਨੀ ਹੈ ਵੀ ਕਿੰਨਾ ਛੇਤੀ ਕਰ ਸਕਦੇ। ਇੱਕ ਮੈਂ ਤੁਹਾਡੇ ਰਾਹੀਂ ਵੀ ਕਹਿਣਾ 5 ਮੈਂਬਰੀ ਕਮੇਟੀ ਡੱਲੇਵਾਲ ਸਾਹਿਬ ਨੇ ਵੀ ਬਣਾਈ ਹੋਈ ਹੈ ਗੱਲਬਾਤ ਵਾਸਤੇ। ਉਹ ਡੱਲੇਵਾਲ ਉਹਨਾਂ ਨੂੰ ਆਦੀ 5 ਮੈਂਬਰੀ ਕਮੇਟੀ ਕਹਿੰਦੇ 5-6 ਉਹਨਾਂ ਨੇ ਮਰ ਜਾ ਕੇ ਉਹਨਾਂ ਨਾਲ ਗੱਲ ਕਰ ਲਓ ਤਾਂ ਏਕਤਾ ਹੋ ਸਕਦੀ ਹੈਗੀ। ਜਦੋਂ ਮੁੰਡੇ ਦੀ ਡੈਥ ਹੁੰਦੀ ਆ, ਮੁੰਡਾ ਅੱਜ ਸ਼ੁਭਕਰਮਨ ਜਿਹੜਾ ਕਿ ਬੱਲੋ ਦਾ ਹੈਗਾ, ਤੁਹਾਡੇ ਇਲਾਕੇ ਦਾ ਹੈਗਾ ਉਹ ਮੁੰਡਾ, ਉਹ ਅੱਜ 5 ਦਿਨ ਹੋ ਗਿਆ ਪੋਸਟਮਾਰਟਮ ਨਹੀਂ ਹੋ ਰਿਹਾ ਉਹਦਾ, ਉਸ ਨੂੰ ਲੈ ਕੇ ਤੁਹਾਡੀ ਕੀ ਵਿਚਾਰ ਆ, ਤੁਹਾਡਾ ਕੀ ਸਟੈਂਡ ਆ ਉਸ ਡੈਥ ਦੇ ਉੱਪਰ ਜਿਹੜਾ ਮੁੰਡਾ ਉੱਥੇ ਲੜਦਾ ਸ਼ਹੀਦ ਹੋ ਗਿਆ? ਮੇਰਾ ਖਿਆਲ ਹੈ ਮੈਂ ਭਗਵੰਤ ਨੇ, ਮੁੱਖ ਮੰਤਰੀ ਨੇ ਇਸ ਅੰਦੋਲਨ ਦੇ ਵਿੱਚ ਵਿਚੋਲਗੀ ਕਰੀ ਹੈ। ਇੱਕ ਤਾਂ ਵਿਚੋਲਗੀ ਉਹਨੇ ਇਹ ਤਰੀਕੇ ਦੀ ਕਰਦਾ ਹੋਵੇ ਵੀ ਕਿਸਾਨਾਂ ਦੀਆਂ ਮੰਗਾਂ ਮੰਨੀ ਹੋ ਜਾਣ, ਇੱਕ ਵਿਚੋਲਗੀ ਸ਼ਾਇਦ ਐ ਕਰੀ ਜਾਂਦਾ ਵੀ ਕਿਸਾਨਾਂ ਨੂੰ ਕਟਾ ਕੇ ਲਿਆਵਾਂ ਸੈਂਟਰ ਸਰਕਾਰ ਤੋਂ, ਵੀ ਮੇਰੇ ਸਿਰ ਗੱਲ ਨਾ ਲੱਗੇ, ਉੱਥੇ ਕੁੱਟੇ ਜਾਣ। ਮੇਰਾ ਖਿਆਲ ਹੈ ਭਗਵੰਤ ਪੰਜਾਬ ਦਾ ਮੁੱਖ ਮੰਤਰੀ ਇਹ ਰਣਨੀਤੀ ਕਰੇ। ਉਹਨੇ ਉਹਦੀ ਐਲਾਨ ਕਰਤਾ ਸੀ, ਕਹਿੰਦਾ ਮੈਂ ਪਰਚਾ ਦਰਜ ਕਰੂੰ। ਫਿਰ ਡੇਰ ਕਿਉਂ ਕਰੀਏ? ਮਤਲਬ ਮੁੱਖ ਮੰਤਰੀ ਪਰਚਾ ਦਰਜ ਕਰਾ ਸਕਦਾ ਹੈਗਾ, ਠੀਕ ਹੈ। ਅਸੀਂ ਤਾਂ ਕੋਈ ਜਾ ਕੇ ਸਿੱਧਾ ਸਾਡੇ ਤੋਂ ਪਾਵਰ ਨਹੀਂ ਕੋਈ, ਅਸੀਂ ਪਰਚਾ ਦਰਜ ਕਰ ਦਾਂਗੇ। ਤਾਂ ਮੁੱਖ ਮੰਤਰੀ ਕਿਉਂ ਨਹੀਂ ਪਰਚਾ ਦਰਜ ਕਰਾਉਂਦਾ? ਮੈਂ ਪੁੱਛਣਾ ਚਾਹੁੰਦਾ ਉਹਨੂੰ, ਮਤਲਬ ਕਰਦਾ ਵੀ ਕਰਾਵੇ ਕਿ ਵੀ ਕਰੋ ਪਰਚਾ ਦਰਜ, ਪਰਚਾ ਹੋ ਜੇ ਨਾ। ਉਹ ਨਾ ਗ੍ਰਹਿ ਬਣਾ ਸ਼ਾਹ ਨੂੰ ਫੜ ਸਕਦਾ ਕੋਈ, ਨਾ ਹਰਿਆਣੇ ਦੇ ਮੁੱਖ ਮੰਤਰੀ ਨੂੰ ਫੜ ਸਕਦਾ, ਨਾ ਉਹਨਾਂ ਦਾ ਜਿਹੜਾ ਸਟੇਟ ਦਾ ਗ੍ਰਹਿ ਮੰਤਰੀ ਉਹਨੂੰ ਫੜ ਸਕਦਾ। ਪਰ ਜਿਹੜੇ ਜਿੱਦੇ ਮੇਰੇ ਪੁੱਤ ਕੁਰਸੀ ਤੇ ਨਾ ਹੋਏ, ਵਿਰੋਧੀ ਧਿਰ ਹੋਈ, ਉਹਦੇ ਸਿੱਖਾਂ ਦੇ ਮਗਰ ਹੋਣਗੇ ਜਾਂ ਭਗਵੰਤ ਪਰਚਾ ਦਰਜ ਕਰ। ਤੁਸੀਂ ਕੀ ਚਾਹੁੰਦੇ ਹੋ ਵੀ ਪੁਲਿਸ ਵਰਸਜ ਪੁਲਿਸ ਹੋ ਜੇ? ਪੁਲਿਸ ਕਿਵੇਂ? ਕਿਉਂਕਿ ਪਰਚਾ ਦਰਜ ਹੋਵੇ, ਪਰਚਾ ਦਰਜ ਹੋਊਗਾ। ਅਸੀਂ ਪੁਲਿਸ ਤੇ ਨਹੀਂ ਕਰਾਉਂਦੇ, ਮੇਰੀ ਗੱਲ ਤਾਂ ਹੁਣ ਅਸੀਂ ਪੁਲਿਸ ਤੇ ਪਰਚਾ ਨਹੀਂ ਦਰੂਗੇ। ਅਸੀਂ ਤਾਂ ਗ੍ਰਹਿ ਮੰਤਰੀ ਪੁਲਿਸ ਦਾ ਫੌਜ ਦਾ ਮਾਲਕ ਹੁੰਦਾ, ਚਾਹੇ ਉਹ ਸਟੇਟ ਦਾ ਹੋਵੇ ਚਾਹੇ ਉਹ ਸੈਂਟਰ ਦਾ ਹੋਵੇ। ਅਸੀਂ ਕਿਸੇ ਪੁਲਿਸ ਵਾਲੇ ਉਹਦਾ ਹੁਕਮ ਨਾਲ ਗੋਲੀ ਚਲਾਈ ਹੋਊ, ਜੇ ਚਲਾਈ ਹੋਊਗੀ, ਮੇਰਾ ਜਿੱਥੋਂ ਤੱਕ ਮੈਂ ਗੱਲ ਕਹਿਣਾਗਾ ਜਿਹੜਾ ਮਤਲਬ ਸਾਡਾ ਕੰਮ ਵਾਲਾ ਬੰਦਾ। ਅਜੇ ਤੱਕ ਤਾਂ ਪੋਸਟਮਾਰਟਮ ਹੀ ਨਹੀਂ ਹੋਇਆ, ਤੁਸੀਂ ਕਿਵੇਂ ਸ਼ੋਅ ਕਰ ਸਕਦੇ ਗੋਲੀ ਲੱਗ ਕੇ ਬੰਦਾ? ਜੇ ਉਹ ਪਰਚਾ ਦਰਜ ਕਰਦੇ ਮੁੱਖ ਮੰਤਰੀ ਹੋ ਜੂਗਾ ਉਹਦੀ। ਜੇ ਉਹਨੇ ਕਰੋੜ ਰੁਪਈਆ ਦਾ ਵੀ ਐਲਾਨ ਕਰਤਾ, ਮੈਂ ਕਿਹਾ ਵੀ ਚੰਗੀ ਗੱਲ ਹੈ, ਚੱਲ ਪਰਿਵਾਰ ਨੂੰ ਸਹਾਇਤਾ ਤਾਂ ਮਿਲੀ, ਬੱਚੇ ਰੋਟੀ ਖਾਂਦੇ ਰਹਿ ਜਾਣਗੇ, ਭੈਣਾਂ ਬਹਿਆਂ ਜਾਣਗੀਆਂ। ਜੇ ਮੁੱਖ ਮੰਤਰੀ ਪਰਚਾ ਦਰਜ ਕਰਵਾ ਦੇ ਤਾਂ ਮਸਲਾ ਹੱਲ ਹੋ ਗਿਆ। ਕਿ ਉਹ ਤਾਂ ਕਿਤੇ ਇਹ ਤਾਂ ਨਹੀਂ ਹੈਗਾ ਵੀ ਇਸ ਵਾਰ ਗਾਤਰਿਆਂ ਵਾਲੇ ਅਗਵਾਈ ਕਰ ਰਹੇ ਆ, ਕਾਮਰੇਡ ਵਰਸ ਸਿੱਖ ਵਾਲਾ ਮੁੱਦਾ ਜਿਹੜਾ ਚੱਲਿਆ ਪਿਛਲੇ ਅੰਦੋਲਨ 'ਚ, ਇਹ ਤਾਂ ਨਹੀਂ ਕਿਤੇ ਮਨ ਦੇ ਵਿੱਚ ਕੋਈ ਵਿਚਾਰਧਾਰਾ ਆ ਰਹੀ ਵੀ ਇਸ ਵਾਰ ਤਾਂ ਕੇਸਰੀ ਝੰਡਿਆਂ ਦੀ ਅਗਵਾਈ ਥੱਲੇ ਅੰਦੋਲਨ ਲੜਿਆ ਜਾ ਰਿਹਾ? ਢਿੱਲੋਂ ਮੰਝੇ ਤੇਰੇ ਸਵਾਲ ਕਰਨਾ ਪੁੱਠੇ ਸਵਾਲ ਕਰਨੇ ਬਹੁਤ ਮਾੜੀ ਗੱਲ ਹੁੰਦੀ ਹੈ ਪੱਤਰਕਾਰ ਨੂੰ। ਨਹੀਂ ਅਸੀਂ ਨਹੀਂ ਅਸੀਂ ਤਾਂ ਸਵਾਲ ਪੁੱਛ ਰਹੇ ਹਾਂ। ਨਹੀਂ ਤੁਸੀਂ ਜਿਹੜਾ ਲਫ਼ਜ਼ ਵਰਤਿਆ ਹੈ, ਕੀ ਵਰਤਿਆ ਦੁਬਾਰੇ ਵਰਤਿਆ ਵੀ ਉਹ ਅਗਵਾਈ ਕਰ ਰਹੇ ਨੇ? ਨਹੀਂ ਇਸ ਵਾਰ ਨਹੀਂ ਇਹ ਜਿਹੜੀ ਗੱਲ ਉੱਥੇ ਸਾਡੇ ਸਵਾਲ ਨਹੀਂ, ਲੋਕਾਂ ਦੇ ਸਵਾਲ ਨਹੀਂ ਆਦਲ ਜਿਹੜੀ ਪੱਤਰਕਾਰੀ ਵਿਗਾੜ ਰਹੀ ਹੈ ਸਾਰੇ ਕੰਮ ਨੂੰ, ਉਹਨਾਂ ਦੇ ਸਵਾਲ ਨੇ। ਤੂੰ ਸਿੱਖਾਂ ਬਾਰੇ ਇਹ ਗੱਲ ਬੋਲਣ ਦਾ ਕੀ ਮਤਲਬ? ਜਿਹੜੀ ਗੱਲ ਤੁਸੀਂ ਬੋਲੀ ਹੈ। ਨਹੀਂ ਮੈਂ ਇੱਕ ਗੱਲ ਕਹਿਣਾ, ਜਿਹੜੀ ਲੋਕ ਗੱਲ ਕਰਦੇ ਨੇ ਤੁਸੀਂ ਲੋਕਾਂ ਦੇ ਨਾਲ ਅਸੀਂ ਨਹੀਂ ਤੂੰ ਮੇਰੀ ਗੱਲ ਸੁਣ ਲੈ। ਜਿਹੜਾ ਸਾਡੇ ਕਾਮਰੇਡਾਂ ਚੋਂ ਕੋਈ ਸਿੱਖਾਂ ਦੇ ਖਿਲਾਫ ਬੋਲੂ, ਉਹ ਕੋਈ ਕਾਮਰੇਡ ਹੀ ਨਹੀਂ। ਮੈਂ ਉਹਨੂੰ ਕੋਈ ਕਾਮਰੇਡ ਹੀ ਨਹੀਂ ਮੰਨਦਾ। ਜਿਹੜਾ ਕੋਈ ਸਿੱਖਾਂ ਚੋਂ ਮਤਲਬ ਕਾਮਰੇਡਾਂ ਦੇ ਖਿਲਾਫ ਬੋਲੂ, ਮੈਂ ਉਹਨੂੰ ਕੋਈ ਸਿੱਖ ਨਹੀਂ ਮੰਨਦਾ। ਉਹ ਸਰਕਾਰ ਦੇ ਟੌਟ ਬੰਦੇ ਨੇ, ਸਰਕਾਰ ਪੱਖੀ ਨੇ, ਉਹ ਸਾਡੇ ਅੰਦੋਲਨਾਂ ਨੂੰ ਖਰਾਬ ਕਰਨਾ ਚਾਹੁੰਦੇ ਨੇ। ਮਤਲਬ ਅਸੀਂ ਕਿਸੇ ਧਰਮ ਦੇ ਖਿਲਾਫ ਬੋਲੀਏ, ਕਿੰਨੀ ਮਾੜੀ ਗੱਲ ਹੈ, ਕਿਉਂ ਬੋਲਣਾ ਚਾਹੀਦਾ? ਅਸੀਂ ਸਤਿਕਾਰ ਨਾਲ ਘੱਡੀ ਹੋਈ ਹੈ, ਆਪਾਂ ਕਹਿ ਸਕਦੇ ਵੀ ਇੱਕ ਸਿੱਖ ਕੌਮ ਹੈ, ਸਿੱਖ ਕੌਮ ਬਾਰੇ ਬੋਲ ਸਕਦੇ ਹਾਂ। ਉਹ ਤੁਸੀਂ ਬਹੁਤ ਕਲੋਟਾ ਲਫ਼ਜ਼ ਬੋਲਿਆ, ਤੁਹਾਡਾ ਆ ਗਿਆ, ਮੈਂ ਨਹੀਂ ਦੁਬਾਰੇ ਕਹਿਣਾ ਚਾਹੁੰਦਾ। ਕਿਵੇਂ ਜਿਹੜਾ ਤੁਸੀਂ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਆ, ਉਸ ਤੇ ਵੀ ਥੋੜਾ ਸਪਸ਼ਟੀਕਰਨ ਲੈ ਲਈਏ। ਬੜੇ ਸਵੱਬ ਦੇ ਨਾਲ ਸਮਾਂ ਮਿਲਿਆ, ਜਿਹੜੀ ਵੀਡੀਓ ਨੂੰ ਲੈ ਕੇ ਤੁਹਾਡੇ ਮਨ 'ਚ ਵੀ ਗੁੱਸਾ ਹੈਗਾ ਵੀ ਵੀਡੀਓ ਕੱਟ ਕੇ ਕਿਉਂ ਪਾਈ? ਇੱਕ ਰਾਸ਼ਨ ਵੇਚਣ ਵਾਲੀ ਵੀਡੀਓ ਜਿਹੜੀ ਉਹ ਕੀ ਆ, ਪੂਰਾ ਸੱਚ ਕੀ ਆ? ਪੂਰਾ ਮੈਂ ਜਮਾ ਚਲਾ ਦੀ ਜਿੱਥੇ ਕੋਈ ਪਰਵਾਹ ਨਾ ਕਰੀ। ਮੇਰਾ ਖਿਆਲ ਤੁਸੀਂ ਜੰਮੇ ਨਹੀਂ ਹੋਵੋਗੇ ਜਦੋਂ ਗਵਰਨ ਦਾ ਘਰੋਂ ਕਰਿਆ ਸੀ। ਮੇਰੇ ਖਿਆਲ ਮਤਲਬ ਉਦੋਂ ਗਵਾਈ ਲੱਖੋਵਾਲ, ਭਵਿੰਦਰ ਮਾਨ, ਰਾਜੇਵਾਲ, ਮਤਲਬ ਮਨਜੀਤ ਕਾਦੀਆਂ ਤੇ ਗੁਰਬਚਨ ਸਿੰਘ ਭਾਮੀਆ, ਇਹ ਸਾਡੇ ਲੀਡਰ ਗਵਾਈ ਗਏ। ਇਹ ਗਵਰਨਰ ਘੇਰਿਆ ਸੀ ਲੈ। ਉਦੋਂ ਵੀ ਅਸੀਂ 3-4 ਮੰਗਾਂ ਲੈ ਕੇ ਗਏ ਸੀ। ਮੈਂ ਤਾਂ ਉਦੋਂ ਸਮਝ ਲਓ 2 ਰੁਪਈਆਂ ਦਾ ਮੈਂਬਰ ਸੀ ਜਥੇਬੰਦੀ ਦਾ।
ਉਦੋਂ ਅਸੀਂ ਇੱਕ ਤਾਂ ਕਿਹਾ ਸੀਗਾ ਵੀ ਸਭ ਤੋਂ ਚੁੰਗੀ ਲਈ ਜਾਂਦੀ, ਕਿਉਂ ਲਈ ਜਾਂਦੀ ਹੈ, ਨਰਮੇ ਪਕਾ ਤੇ ਸਭ ਤੋਂ ਚੁੰਗੀ ਲੈਂਦੇ ਹੁੰਦੇ। ਇੱਕ 300 ਕਰੋੜ ਰੁਪਇਆ ਸਾਡਾ ਖਾਲਾ ਸੀ। ਇੱਕ ਸਾਡੇ ਅਸੀਂ ਬਿਜਲੀ ਦੇ ਬਿੱਲ ਬੰਦ ਕਰੀ, ਸਾਡੇ ਕਨੈਕਸ਼ਨ ਕੱਟੇ ਜਾਂਦੇ ਸੀਗੇ। ਇੱਕ ਸਾਨੂੰ ਕਰਜ਼ੇ 'ਚ ਫੜ ਕੇ ਅੰਦਰ ਬੰਦ ਕੀਤਾ ਸੀ। ਜੋ ਗਵਰਨਰ ਕਰੋਗੇ ਬਾਗ ਦੇ ਗਵਰਨਰ 2-3 ਮੀਟਿੰਗਾਂ ਹੋਈਆਂ ਸਾਡੇ ਲੀਡਰਾਂ ਦੀਆਂ, ਉਹ ਕਹਿੰਦਾ ਜਿੰਨਾ ਚੱਕਰੇ ਗਵਰਨਰੀ ਰਾਜ ਰਹੂਗਾ 4 ਗੱਲਾਂ ਤੁਹਾਨੂੰ ਕੁਝ ਨਹੀਂ ਕੋਈ ਕਹੂਗਾ। ਜਿੱਦੇ ਕੋਈ ਸਰਕਾਰ ਬਣ ਗਈ, ਮੈਂ ਮਾਫ ਨਹੀਂ ਕਰ ਸਕਦਾ ਕੋਈ ਚੀਜ਼, ਜਿੱਦੇ ਸਰਕਾਰ ਬਣ ਗਈ ਉਹਦੇ ਅੱਗੇ ਥੋੜਾ ਸਰਕਾਰ ਨਾਲ ਸਮਝੌਤਾ ਹੋ ਜਾਊਗਾ। ਤੇ ਰਾਜਨੀਤਿਕ ਲੋਕਾਂ ਨੇ ਜੋ ਕਾਲੀ ਹੁਣ ਕਾਂਗਰਸ ਸੀ, ਇਹ 4 ਦਿਨ ਹੋਰ ਬੈਠੇ ਰਹਿੰਦੇ ਜੀ, ਇਹ ਜੀ ਮਹੀਨਾ ਹੋਰ ਬੈਠੇ, ਪਿਛਲੇ ਅੰਦੋਲਨ ਵਾਰੀ ਹੋਇਆ ਵੀ ਮੇਰੀ ਗੱਲ ਤਾਂ ਸੁਣ, ਬੈਠੇ ਰਹਿੰਦੇ ਜੀ। ਉੱਥੇ ਉਦੋਂ ਕੁਛ ਰਾਸ਼ਨ ਬਚ ਗਿਆ ਸੀਗਾ, ਠੀਕ ਹੈ ਨਾ ਗੱਲ। ਮੈਂ ਉਹ ਗੱਲ ਕਹੀ ਸੀ ਵੀ ਉਹ ਰਾਸ਼ਨ ਸੀ, ਮੈਂ ਹੁਣ ਵੀ ਨਹੀਂ ਮੁੱਕਰਦਾ ਸੀ, ਵੇਚ ਕੇ ਆਇਆ ਕਰਕੇ ਮਤਲਬ ਉੱਥੇ ਵੇਚ ਕੇ। ਮੈਂ ਕਹਿੰਦਾ ਸਾਰੀ ਵੀਡੀਓ ਪਾ ਦੇ, ਮੈਨੂੰ ਕੋਈ ਇਤਰਾਜ਼ ਨਹੀਂ ਜਸਕਬੀਰ ਤੇ, ਸਾਰੀ ਵੀਡੀਓ ਪਾ ਦੇ, ਪਰ ਉਹਨੇ ਕੱਟ ਕੇ ਕੱਲੀ ਪਾਈ ਕਿ ਯਾਰ ਪੈਸੇ ਕਮਾਉਣ ਦੇ ਮਾਰੇ। ਅੱਗੇ ਉਹ ਮੈਂ ਕਹਿੰਦਾ ਹੁੰਦਾ, ਮੇਰੀ ਗੱਲ ਤਾਂ ਸੁਣੋ, ਗੁੱਸਾ ਨਾ ਹੁਣ ਮੇਰੀ ਗੱਲ ਕਰਿਓ ਗੱਲ ਦਾ, ਅੱਗੇ ਮੇਰੀ ਗੱਲ ਤਾਂ ਸੁਣ, ਜਿਹੜਾ ਜੱਟ ਨਹੀਂ ਮੇਰੀ ਗੱਲ ਸੁਣ, ਜਿਹੜਾ ਜੱਟ ਘੋੜੀ ਰੱਖਦਾ ਐਂ ਕਹਿੰਦੇ ਜੱਟ ਘੋੜੀ ਉਹ ਰੱਖ ਸਕਦਾ ਜਿਹੜਾ ਇੱਕ ਹੱਥ ਦੀ ਕਮਾਈ ਘੋੜੀ ਨੂੰ ਖਵਾਊਗਾ। ਅੱਜ ਬਣਾ ਕੇ ਚੈਨਲ ਹਰ ਇੱਕ ਕੋਲੇ ਵੱਡੀਆਂ ਵੱਡੀਆਂ ਗੱਡੀਆਂ ਹੈ, ਫਿਰ ਵੈਸੇ ਹੀ ਬਣਦੇ ਨਾ, ਹੋਰ ਕੀ ਬਣਦਾ, ਪੁੱਠੀਆਂ ਸਿੱਧੀਆਂ ਗੱਲਾਂ ਕਹਾ ਕੇ। ਸੁਖਬੀਰ ਕੋਲੇ ਵੀ ਗੱਡੀ ਹੈ, ਮਤਲਬ ਜੇ ਆਪਾਂ ਕਹੀਏ ਉਹ ਸੁਖਬੀਰ ਮਤਲਬ ਹੋਰ ਦਾ ਸੌਕਲੀ ਬਾਹੀ ਤਾਂ ਕਰਦਾ ਨਹੀਂ, ਮੈਨੂੰ ਲੱਗਦਾ ਉਹ ਲੱਗਣ ਤੇ ਉਹ ਮੇਰੇ ਵਰਗੇ ਬੁੱਢੇ ਲੀਡਰਾਂ ਦੀਆਂ ਤੋੜ ਕੇ ਪਾਉਣੀਆਂ ਤੇ ਫਿਰ ਉਹਨੇ ਚੱਲਣਾ, ਫਿਰ ਗੁੱਸਾ ਤਾਂ ਆਊਗਾ ਹੀ। ਮੈਂ ਕਹਿੰਦਾ ਸਾਰੀ ਵੀਡੀਓ ਪਾ ਦੇ, ਚਲੋ ਮੈਨੂੰ ਕੋਈ ਗੁੱਸਾ ਨਹੀਂ ਹੋਊਗਾ, ਸਾਰੀ ਸੁਣੇ। ਹੁਣ ਮੱਕੜ ਹੈ, ਸੀਨੀਅਰ ਲੀਡਰ ਹੈ, ਸਿਆਣਾ ਪੈਣਾ ਬੰਦਾ, ਫਿਰ ਕਦੇ ਮੂਹਰੇ ਕਰਦਾ ਰੂਦੂ ਕਹਿੰਦਾ ਵੀ ਰਾਥਲ ਵੇਚਿਆ, ਤੂੰ ਮੇਰੇ ਨਾਲ ਗੱਲ ਕਰ ਲੇਗਾ, ਵੇਚਿਆ ਤਾਂ ਹੈ ਨਾ। ਫਿਰ ਮੈਂ ਕਦੋਂ ਕਹਿੰਦਾ ਵੀ ਉਹ ਚ ਹੋਇਆ ਮਤਲਬ ਨਹੀਂ, ਖੜ ਜਾ ਮੇਰੀ ਗੱਲ ਤਾਂ ਸੁਣ, ਵੀ ਉਹ ਪੁਰਾਣਾ ਅੰਦੋਲਨ ਹੈ। ਮੈਨੂੰ ਮੱਕੜ ਪੁੱਛ ਲਈ ਪ੍ਰਧਾਨ ਜੀ ਕਦੋਂ ਗੱਲ ਹੋਈ ਹੈ, ਨਹੀਂ ਉਹ ਜੋੜਦੇ ਨੇ ਇਸ ਨਾਲ, ਇਸ ਨਾਲ ਦਿੱਲੀ ਵਾਲੇ ਅੰਦੋਲਨ ਨਾਲ, ਦਿਖਾਉਂਦੇ ਨੇ ਵੀ ਉਹਦੇ ਨਾਲ ਜੋੜ ਦਈਏ। ਮੈਂ ਕਹਿੰਦਾ ਉਹਦੇ ਨਾਲ ਜੁੜ ਜੇ ਗੱਲ, ਸਾਨੂੰ ਕੀ ਇਤਰਾਜ਼ ਹੈ ਉਸ ਗੱਲ। ਇਹਦੇ ਚੋਂ ਕੀ ਕੁਝ ਵੇਚਤਾ? ਕੁਛ ਨਹੀਂ ਵੇਚ, ਕੀ ਵੇਚਣਾ ਸੀਗਾ? ਕਿੰਨੇ ਕੁ ਪੈਸਿਆਂ ਦਾ ਵੀ ਕਾਫੀ ਰੌਲਾ ਨਾ, ਕੋਈ ਰੌਲਾ ਨਹੀਂ। ਕਦੇ ਪਿਆ ਦੱਸੋ? ਜਿਹੜੇ ਕਹਿੰਦੇ ਪਿਛਲੇ ਅੰਦੋਲਨ ਦੇ ਵਿੱਚ ਪੈਸੇ ਇਕੱਠੇ ਹੋਏ ਸੀ, ਉਹਨਾਂ ਦਾ ਹਜੇ ਹਿਸਾਬ ਬਿਲਕੁਲ ਸਾਰਾ ਹਿਸਾਬ ਕਿਤਾਬ ਸਾਡੇ ਕੋਲੇ, ਸਾਡੇ ਸਾਰਾ ਹਿਸਾਬ। ਕਿੰਨੇ ਕੁ ਪੈਸੇ ਇਕੱਠੇ ਹੋ ਗਏ? 7 ਕਰੋੜ ਰੁਪਇਆ ਇਕੱਠਾ ਹੋਇਆ ਜੀ। 6 ਕਰੋੜ ਲੱਗ ਗਿਆ, ਕਰੋੜ ਹੈਗੇ 6 ਕਰੋੜ ਕਾਹਦੇ ਤੇ ਲੱਗ ਗਿਆ? ਜੋ ਖਰਚਾ ਉੱਥੇ ਜਨਰਲ ਖਰਚਾ ਹੁੰਦਾ ਸੀ, ਮੈਂ ਦਾ ਸਪੀਕਰ ਤੇ ਹੋਰ ਸਾਰੇ ਖਰਚੇ ਹੁੰਦੇ ਸੀ, ਉਹ ਅਸੀਂ ਲਿਸਟ ਜਾਰੀ ਕਰਤੀ ਆ, ਸਾਰੀ ਕਰੀ ਆ, ਸਾਨੂੰ ਕੋਈ ਦਿੱਕਤ ਨਹੀਂ ਇਸ ਗੱਲ ਦਾ ਕੋਈ। ਮੈਂ ਪਰ ਲੋਕ ਤਾਂ ਇਹ ਕਹਿੰਦੇ ਨਾ, ਕਹਿੰਦੇ ਕਿ ਵੀ ਇਹਨਾਂ ਨੇ ਕਿਸੇ ਨੂੰ ਰੋਟੀ ਤੱਕ ਨਹੀਂ ਖਵਾਈ, ਉਹ ਵੀ ਕਾਰ ਸੇਵਾ ਦਾ ਲੰਗਰ ਚੱਲਦੇ ਰਹੇ ਨੇ। ਉਹ ਲੋਕ ਤਾਂ ਮੇਰਾ ਖਿਆਲ ਹੈ ਬਾਬੇ ਨਾਨਕ ਨੂੰ ਨਹੀਂ ਬਖਸ਼ਿਆ ਸੀ। ਮਤਲਬ ਉਹ ਕਹਿੰਦੇ ਕਰਾਹੇ ਪਾਉਂਦਾ ਹੈ, ਲੋਕ ਨਹੀਂ ਕਿਸੇ ਨੂੰ ਬਖਸ਼ਦੇ ਹੁੰਦੇ, ਚੰਗੇ ਕੰਮ ਕਰ ਰਹੇ ਉਹ ਨਹੀਂ ਬਖਸ਼ਦੇ ਹੁੰਦੇ, ਲੋਕ ਬਾਰੇ ਹੁੰਦੇ ਨੇ। ਲੋਕ ਨਹੀਂ, ਬਦਮਾਸ਼ ਸ਼ਰਾਰਤੀ ਉਹ ਨਹੀਂ ਬਖਸ਼ਦੇ, ਸਾਰੇ ਲੋਕ ਨਹੀਂ। ਜਿਹੜੇ ਗਲਤ ਗੱਲਾਂ ਕਰਦੇ ਨੇ ਉਹ ਸ਼ਰਾਰਤੀ ਹੁੰਦੇ, ਹੋਰ ਕੀ ਹੁੰਦੇ ਨੇ? ਜਿਹੜੇ ਸਵਾਲ ਕਰਦੇ ਨੇ ਨਹੀਂ ਸਵਾਲ ਤਾਂ ਕੋਈ ਮਾੜੀ ਨਹੀਂ। ਮੈਂ ਕਹਿੰਦਾ ਤੂੰ ਮੈਥੋਂ ਕੋਈ ਸਵਾਲ ਪੁੱਛ, ਬਿਲਕੁਲ ਕਹੂੰਗਾ ਸ਼ਰਾਰਤ। ਮੈਂ ਪੱਤਰਕਾਰ ਹੈ, ਸਵਾਲ ਪੁੱਛਣਾ ਤੂੰ ਜਿੰਨਾ ਹੀ ਮੈਥੋਂ ਵਿੰਗਾ ਟੇਢਾ ਪੁੱਛ, ਹੱਕ ਬਣਦਾ ਤੇਰਾ, ਤੈਨੂੰ ਮੌਲਿਕ ਅਧਿਕਾਰ ਹੈ ਤੇਰਾ, ਠੀਕ ਹੈ। ਗੁੱਸਾ ਆਉਂਦਾ ਕਦੇ? ਗੁੱਸਾ ਜਦੋਂ ਕੋਈ ਬੰਦਾ ਵਿੰਗਾ ਟੇਢਾ ਕੰਮ ਕਰਦਾ, ਗੁੱਸਾ ਤਾਂ ਆ ਹੀ ਜਾਂਦਾ। ਇਹੀ ਹੈ ਨਾ, ਇਹੀ ਮੈਂ ਸੁਖਬੀਰ ਪੱਤਰਕਾਰਾਂ ਤੇ ਆਉਂਦਾ ਕਦੇ ਗੁੱਸਾ? ਨਹੀਂ, ਪੱਤਰਕਾਰ ਤੇ ਕੋਈ ਗੁੱਸਾ ਨਹੀਂ ਮੇਰਾ, ਨਾ ਕਿਸੇ ਤੇ ਕੋਈ ਹੈਗਾ ਗੁੱਸਾ। ਮੇਰੀ ਗੱਲ, ਅਸੀਂ ਤਾਂ ਹਰ ਇੱਕ ਦਾ ਉੱਥੇ ਸਤਿਕਾਰ ਕਰਿਆ, ਕੋਈ ਪੱਤਰਕਾਰ ਬਾਕੀ ਕਹਿੰਦੇ ਗੁੱਸਾ ਬਹੁਤ ਹੁੰਦਾ ਰੋਲ। ਨਹੀਂ ਸ਼ੀਸ਼ੇ ਆਪ ਹੀ ਭੰਨ ਦਿੰਦੇ ਨੇ ਗੱਡੀਆਂ। ਨਹੀਂ ਮੈਂ ਕਿਉਂ ਬੋਲੂ ਪੁਲਿਸ ਵਾਲੇ ਨੇ ਭੰਨਿਆ? ਮੈਂ ਕਿਉਂ ਬੋਲੂਗਾ ਪੁਲਿਸ ਵਾਲੇ ਨੇ ਭੰਨਿਆ? ਮੈਂ ਕਿਉਂ ਬੋਲੂਗਾ? ਕਹਿੰਦੇ ਗੱਭਰੂ ਖੜ ਜਾ, ਪੁਲਿਸ ਵਾਲੇ ਪਵਾ ਕੇ ਦਿੱਤਾ, ਕਹਿੰਦੇ ਦਿੱਤਾ ਸੀ ਪੁਲਿਸ ਵਾਲੇ ਪਵਾ ਕੇ ਦਿੱਤਾ ਸੀ ਸਰ, ਨਹੀਂ ਸ਼ੀਸ਼ਾ ਪਵਾ ਕੇ ਦਿੱਤਾ, ਕਹਿੰਦਾ ਇਹ ਗੱਲ ਸਾਹਮਣੇ ਆਈ। ਨਹੀਂ ਜੇ ਉਹਨਾਂ ਨੇ ਭੰਨੇ ਸਾਹਮਣੇ ਦਾ, ਸਾਹਮਣੇ ਤੋਂ ਛੱਡ ਗੱਲ ਢਿੱਲੋਂ। ਉਹ ਜਦੋਂ ਆਪਣਾ ਲਾਲ ਕਿਲ੍ਹਾ ਨਿਬੜ ਗਿਆ ਸੀ, ਝੰਡਾ ਚੜਾਉਣ ਵਾਲਾ ਸਾਰਾ ਕੁਝ ਹੋ ਗਿਆ ਸੀਗਾ, ਮੇਰੀ ਪਤਾ ਨਹੀਂ ਮੋਦੀ ਗੁਜਰਾਤ, ਸ਼ਾਹ ਗੁਜਰਾਤ, ਡਾਨੀ ਗੁਜਰਾਤ, ਬਾਨੀ ਗੁਜਰਾਤ, ਇੱਕ ਉੱਥੋਂ ਟੀਮ ਲਿਆਂਦੀ। ਟੀਮ ਲਿਆਂਦੀ, ਮੇਰੀ ਗੱਡੀ ਉਸ ਦਿਨ ਉੱਥੇ ਦਿਖਾਤੀ ਉਹਨੇ, ਭੈਣ ਕਿਵੇਂ ਦਿਖਾਈ। ਅੱਛਾ, ਮੇਰਾ ਥੋੜੇ ਪੱਤਰਕਾਰ ਨਹੀਂ ਨਾ ਬਿਲਕੁਲ ਵੀ ਨਹੀਂ। ਮੈਂ ਤਾਂ ਜਿਹੜਾ ਰਸਤਾ ਸੀ ਤੈਅ ਕਰੇ ਸੀ ਉੱਥੇ ਗਏ ਸੀਗੇ, ਉੱਥੇ ਕੌਣ ਦੀ ਦਿਖਾ ਦੀ। ਮੈਂ ਵੀ ਹੈਰਾਨ, ਮੈਨੂੰ ਮੈਂ ਦੇਖੀ ਵੀਡੀਓ, ਮੈਂ ਕਿਹਾ ਇਹ ਕਿਵੇਂ ਕਰਦੀ ਉਸ ਡੇਟ ਉਹ ਤੇ ਜਿਹੜਾ ਮੇਰੇ ਕਨਾਲ ਲੀਡਰ ਜਿਹੜਾ ਰਹਿੰਦਾ ਉਹ ਡਰ ਗਿਆ, ਕਹਿੰਦਾ ਵੀ ਤੈਨੂੰ ਹੁਣ ਫੜਨਗੇ। ਮੈਂ ਫੜਨਾ ਫਿਰ ਕਿਉਂ ਜੂਗਾ ਮਤਲਬ, ਤੇ ਕਹਿੰਦਾ ਪੰਜਾਬ ਨਹੀਂ ਜਾਣਾ। ਮੈਂ ਕਿਹਾ ਪਰਸੋਂ ਨੂੰ ਮੈਂ ਤਾਂ ਜਾਊਂਗਾ, ਮੈਂ ਨਹੀਂ ਹਟਦਾ। ਮੈਂ ਸਟੇਜ ਤੋਂ ਬੋਲ ਕੇ ਆਇਆ ਵੀ ਖੱਟਰ ਮੈਂ ਜਾਊਂ ਪਰਸੋਂ ਨੂੰ ਪੰਜਾਬ, ਫੜ ਲਈ ਭਈਏ ਫੜਨਾ ਹੈਗਾ। ਮੈਂ ਪੰਜਾਬ ਹੋਇਆ ਕੋਈ ਟਿੱਕਾ ਨਹੀਂ। ਇਹ ਪ੍ਰੈਸ ਦੇ ਰਾਹੀਂ ਵਿੰਗਾ ਟੇਢਾ ਬਹੁਤ ਜ਼ਿਆਦਾ ਕੁਛ ਕੀਤਾ ਜਾਂਦਾ ਢਿੱਲੋਂ। ਨਹੀਂ, ਤੁਹਾਡੀ ਗੱਡੀ ਕਿਵੇਂ ਪਹੁੰਚ ਗਈ ਫਿਰ ਉੱਥੇ? ਪਤਾ ਨਹੀਂ, ਮੈਨੂੰ ਨਹੀਂ ਪਤਾ, ਤੁਹਾਨੂੰ ਜ਼ਿਆਦਾ ਪਤਾ ਹੋਊਗਾ। ਹੁਣ ਮੈਂ ਕੱਲ ਮੇਰੇ ਪੋਤੇ ਨੂੰ ਫੋਨ ਕਰਿਆ ਸੁਖਬੀਰ ਨੇ ਵੀ ਮੈਂ ਹੀ ਨਹੀਂ ਪਾਈ, ਕਿਸੇ ਨੇ ਹੋਰ ਪਾਤੀ। ਹੋਰ ਕਿਵੇਂ ਪਾ ਦੂ? ਮੇਰੀ ਗੱਲ ਤਾਂ ਸੁਣ, ਲੈ, ਉਹਦੇ ਕੋਲ 10-15 ਉਹਦੇ ਚੈਨਲ ਚੱਲਦੇ ਨੇਗੇ, ਉਹਦੇ ਚੈਨਲ ਨਹੀਂ ਪਾਈ ਹੈ ਕਿਸੇ ਨੇ। ਜੇ ਮੈਂ ਕਿਹਾ ਚੱਲ ਮੈਂ ਤਾਂ ਇਹਦਾ ਉਹਨੂੰ ਕੁਛ ਕਰ ਨਹੀਂ ਸਕਦਾ ਵੀ ਜਸਵੀਰ ਦੇ 10-15 ਚੈਨਲ ਚੱਲਦੇ। ਹਾਂ, ਉਹ ਚੱਲਦੇ ਨੇ, ਉਹਦੇ ਆਪਦੇ ਚ ਬਣਾਏ ਹੋਏ ਨੇ, ਜਿਵੇਂ ਤੁਸੀਂ ਬਣਾਉਣੇ ਗਰੁੱਪ ਜੇ ਬਣਦੇ ਤੁਹਾਡੇ ਇਹੀ, ਤੇ ਵੀ ਮਤਲਬ ਉਹ ਫਿਰ ਉਹ ਪੁੱਛ ਲੈ ਵੀ ਕਿਹਨੇ ਪਾਤੇ।
ਜੇ ਉਹਦੀ ਬਦਨਾਮੀ ਤਾਂ ਸੁਖਬੀਰ ਤੇ ਮੇਰੀ ਹੋਈ ਆ ਨਾ, ਫਿਰ ਸੁਖਬੀਰ ਉਹਨੂੰ ਕਹੇ ਵੀ ਕੱਟ ਕੇ ਸਾਡੀ ਕਿਵੇਂ ਪਾਈ ਓਏ, ਕਹਿ ਸਕਦਾ ਬੰਦਾ ਹੁਣ ਤੇ ਮੇਰੀ ਗੱਲ ਕੋਈ ਕੱਟ ਕੇ ਪਾਵੇ ਤੇਰੀ ਜ਼ਿੰਮੇਵਾਰੀ ਹੈ, ਤੂੰ ਫੜੇਗਾ ਉਹਨੂੰ ਜਾ ਕੇ ਵੀ ਦੱਸ ਕਿਉਂ ਪਾਈਏ, ਮਤਲਬ ਮੈਂ ਤਾਂ ਕੁਝ ਨਹੀਂ, ਮੇਰੀ ਕਾਹਦੀ ਜ਼ਿੰਮੇਵਾਰੀ ਹੈ, ਇੰਟਰਵਿਊ ਆਉਣ ਯਾਰ ਹੋਊਗਾ, ਕੀ ਪਤਾ ਕਿਹੜਾ ਕਿੱਥੋਂ ਜਾ ਕੇ ਉਹ ਫਿਰ ਤੇਰੀ ਜ਼ਿੰਮੇਵਾਰੀ ਕਿਉਂ ਮੈਨੂੰ ਖਰਾਬ ਤਾਂ ਭਈ ਪ੍ਰਧਾਨ ਨਾਲ ਲੜਾਉਣੇ, ਉਹ ਤਾਂ ਫਿਰ ਤਾਂ ਤੇਰੀ ਤਾਂ ਡਿਊਟੀ ਬਣਦੀ ਹੈ ਨਾ ਵੀ ਮੈਨੂੰ ਪ੍ਰਧਾਨ ਕਿਉਂ ਗੁੱਸੇ ਕਰ ਦੇਂਗਾ, ਮਤਲਬ ਉਹਦਾ ਵੀ ਸਾਨੂੰ ਆਪ ਚੰਤੂ ਤੂੰ ਮੈਂਦੀ ਨਹੀਂ ਅਸੀਂ ਤਾਂ ਤੂੰ ਮੈਂ ਕਰਾਈ ਨਹੀਂ ਤੁਹਾਡੀ, ਤੁਸੀਂ ਤਾਂ ਆਪ ਹੀ ਨਹੀਂ ਇਕੱਠੇ ਬੈਠ ਕੇ ਰਾਜੀ ਹੈਗੇ, ਤੁਸੀਂ ਦੱਸੋ ਵੀ ਕਿੱਥੇ ਤੁਸੀਂ ਕਹਿ ਰਹੇ ਹੋ ਵੀ ਅਸੀਂ ਇਕੱਠੇ ਬੈਠਦੇ ਆਂ, ਅਸੀਂ ਇਕੱਠੇ ਜਾ ਕੇ ਅੰਦੋਲਨ ਲੜਦੇ ਆਂ, ਅਸੀਂ ਤਿਆਰ ਆਂ ਅੰਦੋਲਨ ਲੜਨ ਨੂੰ, ਅੰਦੋਲਨ ਬੈਠੀ ਨਹੀਂ ਘਰੀ ਨਹੀਂ, ਖਨੌਰੀ ਬਾਰਡਰ ਤੇ ਮੇਰੀ ਗੱਲ ਸੁਣੋ, ਖਨੌਰੀ ਬਾਰਡਰ ਤੇ ਇੱਕ ਮੁੰਡਾ ਮਰ ਗਿਆ, ਖਨੌਰੀ ਬਾਰਡਰ ਤੇ ਭੰਨ ਤੋੜ ਹੋ ਗਈ ਟਰੈਕਟਰ ਟਰਾਲੀਆਂ ਦੀ, ਦੱਸੋ ਤੁਹਾਡਾ ਕਿੱਥੇ ਬਿਆਨ ਆਇਆ? ਕੋਈ ਅੱਜ ਤੱਕ ਨਹੀਂ ਖਿੱਦੀ ਰਹੀ ਸਾਰੇ ਬਿਆਨ ਨੇ ਉਹਦੇ ਮਤਲਬ ਉਹਨੂੰ ਸ਼ਰਧਾ ਦੇ ਫੁੱਲ ਭੇਟ ਵੀ ਕਰੀ ਨੇ ਵੱਡੀ ਮੀਟਿੰਗ 'ਚ ਤੇ ਨਿਖੇਧੀ ਵੀ ਕਰੀ ਆ, ਪਹਿਲਾਂ ਵੀ ਉਦੋਂ ਨਿਖੇਧੀ ਕਰੀ। ਅਸੀਂ ਉਹਦੇ ਜਿੱਦੇ ਇਹਨਾਂ ਤੇ ਹਮਲਾ ਹੋ ਗਿਆ ਅਥਰੂਗਾ ਛੜ ਤੇ 3 ਘੰਟੇ ਲਈ ਟੂਬਲ 'ਚ ਖੋਲੇ ਵੀ ਫ੍ਰੀ ਕਰਤੇ, ਗ੍ਰਾਹ ਵਾਲਿਆਂ ਨੇ 4 ਘੰਟੇ ਰੀਲਾਂ ਰੋਕੀਆਂ, ਫਿਰ 3 ਦਿਨਾਂ ਲਈ ਸੀ ਭਾਰਤੀ ਜਨਤਾ ਪਾਰਟੀ ਜਿਹੜੇ ਪ੍ਰਧਾਨਾਂ ਤੱਕ ਉਹਨਾਂ ਦੇ ਘਰਾਂ ਦੇ ਬਾਰਗੇ ਧਰਨੇ ਰੱਖੇ, ਨਾਲ ਹੀ ਸਾਡੇ ਗ੍ਰਾਹਾਂ ਨੇ ਰੱਖੇ, ਫਿਰ ਆ ਵੱਡੀ ਮੀਟਿੰਗ ਸੱਦ ਕੇ ਕਮੇਟੀ ਬਣਾਤੀ, ਤੇ ਇੰਨਾ ਕੁਝ ਨਹੀਂ ਕਰ ਸਕਦਾ, ਤੁਸੀਂ ਕਰ ਸਕਦੇ ਹੁਣ ਫੇਰ ਟੋਲ ਪਲਾਜ਼ੇ ਓਪਨ ਨੇ? ਨਹੀਂ ਹੁਣ ਨਹੀਂ, ਹਜੀ ਕਿਹੜਾ ਵਾਪਸ ਲੈ ਜੀ, ਵਾਪਸ ਲੈ ਲੈ। ਹੁਣ ਫਿਰ ਅਗਲਾ ਐਕਸ਼ਨ ਕੀ ਆ ਤੁਹਾਡਾ? ਅਗਲਾ ਐਕਸ਼ਨ ਏਕਤਾ ਦਾ। ਏਕਤਾ ਤੁਸੀਂ ਹੱਥ ਬਣਾਓਗੇ ਜਾਂ ਉਹ ਬਣਾਓਗੇ? ਅਸੀਂ ਕਮੇਟੀ ਬਣਾਤੀ, ਹੱਥ ਵਧਾ ਲਿਆ, ਮਤਲਬ ਉਧਰੋਂ ਡੱਲੇਵਾਲ ਸਾਹਿਬ ਨੇ ਬਣਾਈ ਹੈ, ਡੱਲੇਵਾਲ ਸਾਹਿਬ ਆਪਦੀ ਕਮੇਟੀ ਨੂੰ ਕਹੀ ਉਹਨਾਂ ਨਾਲ ਜਾ ਕੇ ਗੱਲ ਕਰੋ, ਮਤਲਬ ਇਹ ਕੋਈ ਹੈਂਕੜਬਾਜੀ ਤਾਂ ਨਹੀਂ? ਨਾ ਕਿਸੇ 'ਚ ਵੀ ਨਹੀਂ, ਨਾ ਇਸ ਗੱਲ 'ਚ ਕਿਸੇ 'ਚ ਵੀ ਨਹੀਂ, ਬਿਲਕੁਲ ਨਹੀਂ। ਤੁਸੀਂ 14 ਤਰੀਕ ਨੂੰ ਕਹਿ ਰਹੇ ਹੋ ਅਸੀਂ ਦਿੱਲੀ ਜਾਣਾ, ਅਗਲੇ ਮਹੀਨੇ ਤੁਹਾਨੂੰ ਵੜਨ ਦੇਣਗੇ ਦਿੱਲੀ 'ਚ? ਨਾ ਇਹ ਕੋਈ ਕੀ ਪਤਾ ਬਣਨ ਦੇਣਾ ਨਾ, ਬੜੀ ਪਤਾ ਨਹੀਂ। ਤੁਸੀਂ ਮਹਾ ਪੰਚਾਇਤ ਰੱਖ ਦਿੱਤੀ ਹੈ? ਹਾਂ ਪਰ ਅਸੀਂ ਟਰੈਕਟਰ ਨਹੀਂ ਲੈ ਕੇ ਜਾਂਦੇ, ਅਸੀਂ ਰੇਲਾਂ ਰਾਹੀਂ ਜਾਈਏ, ਅਸੀਂ ਆਪਦੀਆਂ ਗੱਡੀਆਂ ਰਾਹੀਂ ਜਾਈਏ, ਕਾਸੇ ਰਾਹੀਂ ਜਾਈਏ, ਜੇ ਜਾਣ ਦਿਓ ਸਰਕਾਰ, ਟਰੈਕਟਰ ਨਹੀਂ ਲੈ ਕੇ ਜਾਂਦੇ ਇਸ ਮਹਾ ਪੰਚਾਇਤ 'ਚ। ਇਹ ਕੱਲ ਨੂੰ ਅਸੀਂ ਸਾਰੀਆਂ ਮਤਲਬ ਪੰਜਾਬ ਦੇ ਵਿੱਚ ਕੀ ਭਾਰਤ ਪੱਧਰ ਦੀ ਜਿੱਥੇ ਸਾਡੇ ਵਰਕਰ ਨੇਗੇ ਸੜਕਾਂ ਤੇ ਟਰੈਕਟਰ ਖੜਾਉਣਗੇ, ਮਾਰਚ ਨਹੀਂ ਕਰਦੇ। ਚੋਣ ਜਾਬਤਾ ਵੀ ਲੱਗ ਗਿਆ? ਚੋਣ ਜਾਬਤਾ ਸਾਨੂੰ ਕੀ ਕਹਿੰਦਾ, ਮੈਂ ਡੱਲਿਆ ਸਾਹਿਬ ਨੂੰ ਕਹਿਣਾ ਚਾਹੁੰਦਾ, ਲੱਗ ਜੇ, ਅਸੀਂ ਕੀ ਇਲੈਕਸ਼ਨ ਲੜਨੀ ਹੈ, ਇਹ ਤਾਂ ਖੱਟੀ ਦਾ ਸਵਾਦ ਲੜੀ ਤਾਂ ਹੈ ਨਹੀਂ, ਖੱਟੀ ਦਾ ਸਵਾਦ ਦੇਖ ਲਿਆ, ਨਹੀਂ ਲੜੀ ਹੈ, ਮੈਂ ਹਾਂ ਲੜੀ ਹੈ, ਮੈਂ ਕਦੋਂ ਮੁੱਕਰਦਾ, ਲੜੀ ਹੈ 100 ਵਾਰੀ ਕਦੋਂ ਲੜੀ ਹੈ, ਪਰ ਅਸੀਂ ਗਾਹਾਂ ਨਹੀਂ ਲੜਨਾ, ਅਸੀਂ ਤਾਂ ਮੈਂ ਕਹਿੰਦਾ ਡੱਲਿਆ ਏਕਤਾ ਕਰੇ। ਇਹ ਪਤਾ ਲੱਗ ਗਿਆ ਵੀ ਕਿੰਨੇ ਕੁ ਪਾਣੀ 'ਚ ਨੇ ਕਿਸਾਨ ਲੀਡਰ? ਕਿਸਾਨ ਲੀਡਰ ਨਹੀਂ, ਲੋਕਾਂ ਦੀ ਰਾਏ ਹੁੰਦੀ ਹੈ, ਕਿਹੜੀ ਰਾਏ ਨੂੰ ਉਹ ਮਤਲਬ ਦਾ ਬੂਰਾ ਪਾਉਣਾ ਹੈਗਾ ਉਹਨਾਂ ਦੀ ਮਰਜ਼ੀ। ਮੈਂ ਕਹਿੰਦਾ ਉਹ ਲੋਕਾਂ ਦਾ ਫੈਸਲਾ ਮੈਂ ਹਜੇ ਵੀ ਠੀਕ ਸਮਝਦਾ। 70 ਸਾਲ ਦੇ ਮੁੱਢ ਪੱਟ ਤੇ ਲੋਕਾਂ ਨੇ ਜਿਹੜੇ ਕਹਿੰਦੇ ਸਾਨੂੰ ਕੋਈ ਪਾਰਟੀ ਸਾਨੂੰ ਕੋਈ ਗਿਲਾ ਨਹੀਂ, ਸਾਨੂੰ ਵੋਟਾਂ ਨਹੀਂ ਪਾਈਆਂ, ਕੋਈ ਫਰਕ ਨਹੀਂ ਪੈਂਦਾ। ਹਾਂਜੀ, ਅਫਸੋਸ ਨਹੀਂ ਕੋਈ? ਨਾ ਬਿਲਕੁਲ ਨਹੀਂ ਕਿਸੇ ਅਫਸੋਸ, ਕਿਉਂਕਿ ਏਡੀਆਂ ਵੱਡੀਆਂ ਫੀਲਿੰਗਾਂ ਚੱਕੀਆਂ ਗਈਆਂ ਇੱਕ ਟਾਈਮ ਕਿ ਬਸ ਅਸੀਂ ਤਾਂ ਐਮਐਲਏ ਬਣ ਗਏ, ਅਸੀਂ ਤਾਂ ਮੁੱਖ ਮੰਤਰੀ ਬਣ ਗਏ। ਦੇਖੋ ਇਹ ਫੀਲਿੰਗ ਤਾਂ ਸੀ ਨਾ? ਨਹੀਂ ਵੇਲੇ ਵੇਲੇ ਦੇ ਰਾਖਤੀਗੇ ਵੀ ਕੀ ਬਣਨਾ ਕਿਸਾਨੀ ਅੰਦੋਲਨ 'ਚ ਜਦੋਂ ਤੁਸੀਂ ਨਾ ਸੀ, ਫੀਲਿੰਗ ਤਾਂ ਹੈ ਜਦੋਂ ਸਿੰਘੂ ਬਾਰਡਰ ਵਾਲੀ ਸਟੇਜ ਤੋਂ ਲੈ ਕੇ ਉਰੇ ਰਸੋਈ ਤੱਕ ਆਉਂਦੇ ਸੀ, ਉਦੋਂ ਫੀਲਿੰਗ ਤਾਂ ਪੂਰੀ ਹੁੰਦੀ ਸੀ। ਪਹਿਲਾਂ ਇੱਕ ਦੱਸ, ਜੇ ਮੈਨੂੰ ਫੀਲਿੰਗ ਹੁੰਦੀ ਜਾਂ ਮੈਨੂੰ ਲਾਲਚ ਹੁੰਦਾ ਫਿਰ ਤਾਂ ਇਲੈਕਸ਼ਨ ਮੈਂ ਖੁਦ ਲੜਦਾ। ਮੈਂ ਆਪਦਾ ਸੈਕਟਰੀ ਲੜਿਆ, ਸੈਕਟਰੀ ਇਲੈਕਸ਼ਨ ਲੜੀ ਹੈ, ਕਿਸੇ ਵੱਡੇ ਲੀਡਰ ਨੇ ਰਾਜਾਂ ਨੇ ਲੜੀ ਹੈ, ਵੱਡੇ ਲੀਡਰ ਨੇ ਸਾਡੇ ਇਕੱਲੇ ਨੇ, ਹੋਰ ਕਿਸੇ ਨੇ ਦੂਜੇ ਨੰਬਰ ਦਾ ਤੀਜੇ ਨੰਬਰ ਦੇ ਲੀਡਰ ਨੇ ਇਲੈਕਸ਼ਨ ਲੜੀ ਹੈ। ਜੇ ਮੈਨੂੰ ਕੋਈ ਲਾਲਚ ਹੁੰਦਾ ਫਿਰ ਤਾਂ ਮੈਂ ਟਿਕਟ ਮੈਨੂੰ ਮਿਲ ਸਕਦੀ, ਮੈਨੂੰ ਕੋਈ ਦੇਣੀ ਨਹੀਂ ਟਿਕਟ। ਇੱਕ ਵਾਰ ਫੀਲਿੰਗ ਜੀ ਆਉਂਦੀ ਸੀ? ਨਹੀਂ ਮੇਰੀ ਗੱਲ, ਮੈਂ ਤੈਨੂੰ ਜਿਹੜੀ ਗੱਲ ਕਹੀ ਜਿਹੜੀ ਉੱਥੇ ਅੰਦੋਲਨ ਦੇ ਵਿੱਚ ਜਿਹੜੀ ਮੈਂ ਤੈਨੂੰ ਗੱਲ ਕਹਿਣਾ ਚਾਹੁੰਦਾ ਨਾ ਵੀ ਮੈਂ ਤਾਂ ਇਲੈਕਸ਼ਨ ਲੜੀ ਨਹੀਂ, ਪਰ ਜਦ ਲੜ ਲਈ ਚਲੋ ਕੁਛ ਵੀ ਹੋਗਾ ਉਹ ਨਿਬੜ ਗਿਆ ਕੰਮ ਦੇ ਲਿਆ। ਹੁਣ ਤਾਂ ਤੁਸੀਂ ਸਾਨੂੰ ਵੀ ਵਧੀਆ ਗੱਲ ਹੈ, ਤੂੰ ਜਿਹੜੇ ਮੈਨੂੰ ਕਹਿੰਦਾ ਵੀ ਏਕਤਾ ਕਰੋ, ਇਹ ਮਾੜੀ ਗੱਲ ਨਹੀਂ, ਇਹ ਇੱਕ ਅੰਦੋਲਨ ਦੇ ਚ ਯੋਗਦਾਨ ਹੈ, ਇਹੀ ਗੱਲ ਡੱਲਿਆ ਨੂੰ ਵੀ ਏਕਤਾ ਕਰ। ਤੁਸੀਂ ਕਹਿੰਦੇ ਰਹਿੰਦੇ ਪੱਤਰਕਾਰ ਲੜਾਉਂਦੇ ਆ, ਅਸੀਂ ਤਾਂ ਤੁਹਾਡੀ ਏਕਤਾ ਕਰ ਰਹੇ ਨਹੀਂ, ਜੇ ਉਹ ਲੜਾਉਣੇ ਵੀ ਹੋ ਏਕਤਾ ਵੀ ਕਰਾਉਂਦੇ ਹੋ, ਸਾਰਾ ਕੁਝ ਚੱਲਦਾ ਹੈਗਾ। ਹਾਂ, ਇਹ ਤੂੰ ਮਾੜਾ ਜਿਹਾ ਜ਼ੋਰ ਲਾ ਇਸ ਗੱਲ ਤੇ। ਨਹੀਂ ਅਸੀਂ ਕਿਉਂ ਲਾਈਏ, ਤੁਸੀਂ ਲਾਓ ਨਾ ਜੋ, ਅਸੀਂ ਕਿਉਂ ਲਾਈਏ? ਅਸੀਂ ਸਵਾਲ ਕਰ ਸਕਦੇ ਹਾਂ, ਤੁਹਾਨੂੰ ਕਰ ਸਕਦੇ ਹਾਂ ਜਾਂ ਡੱਲੇਵਾਲ ਸਾਹਿਬ ਨੂੰ ਕਰ ਸਕਦੇ ਹਾਂ। ਅਸੀਂ ਕਮੇਟੀਆਂ ਬਣਾਤੀਆਂ, ਉਹ ਡੱਲਿਆ ਨਹੀਂ ਬਣਾਤੀ, ਅਸੀਂ ਬਣਾਤੀ। ਮੈਂ ਅੱਜ ਕਰ ਲਾਂ ਫੋਨ, ਕੱਲ ਨੂੰ ਕਰ ਲਾਂ, ਸੀਨੀਅਰ ਲੀਡਰ ਕਰੂੰਗੀ, ਛੇਤੀ ਤੋਂ ਮੀਟਿੰਗ ਕਰੋ, ਕਰਨ ਜਾ ਫੋਨ ਮੈਂ ਕਰਨਾ ਹੈ ਛੇਤੀ ਤੋਂ ਛੇਤੀ, ਇਹ ਗੱਲ। ਹਾਂ, ਜੇ ਏਕਤਾ ਹੋ ਜਾਂਦੀ ਹੈ ਢਿੱਲੋਂ ਸੁੱਕ ਸਕਦਾ, ਦੁਬਾਰੇ ਨੱਕ 'ਚ ਦਮ ਕਰ ਦਾਂਗੇ ਸਰਕਾਰ ਦੀ, ਚਿੰਤਾ ਨਾ ਕਰੀ, ਐਨ ਅੰਦੋਲਨ ਨੂੰ ਚਲਾਵਾਂਗੇ ਤਰੀਕੇ ਨਾਲ ਵਧੀਆ, ਮਤਭੇਦ ਸਾਰੇ ਛੱਡ ਦਾਂਗੇ। ਮਤਲਬ ਕੁਛ ਕਿਸੇ ਨੇ ਗਾਲ ਕੱਢੀ, ਕਿਸੇ ਨੂੰ ਕੁਛ ਕਿਹਾ, ਸਾਨੂੰ ਕਿਹਾ, ਅਸੀਂ ਕਿਹਾ, ਜਿਵੇਂ ਉਹ 2 ਦਿਨ ਦਿੱਲੀ ਲੜ ਕੇ ਹਟ ਗਏ ਨਾ ਬੋਲਣ, ਮੁੜ ਕੇ 2 ਦਿਨ ਹੀ ਬੋਲੇ ਸੀ, ਉਧਰੋਂ ਅਸੀਂ ਮੁੜ ਕੇ ਬੰਦ ਕਰਤਾ। ਇਹੀ ਹੁਣ ਕਰਾਂਗੇ ਵੀ ਮਗਰਲੀ ਗੱਲ ਹੀ ਨਹੀਂ ਛੇੜਨੀ ਮਿੱਤਰੋ, ਠੀਕ ਹੈ ਨਾ ਗੱਲ। ਗੈਰ ਰਾਜਨੀਤਿਕ ਤੇ ਸਿਆਸੀ ਅਸੀਂ ਇਕੱਠੇ ਹੋ ਜਾਈਏ। ਅਫਸੋਸ ਹੁੰਦਾ ਕਿਵੇਂ ਕਿ ਅਸੀਂ ਘਰਾਂ 'ਚ ਬੈਠੇ ਆ, ਸਾਡੇ ਨਾਲ ਦੇ ਨਾ ਘਰੇ ਬੈਠੇ ਨਹੀਂ, 3 ਦਿਨਾਂ ਲਈ ਰੂਪ ਖੋਲੀ ਕਰੇ ਨੇਗੇ,
ਤੇ 3 ਦਿਨ ਲਈ ਇਹਨੇ ਘਰ ਘੇਰ ਕੇ ਰੱਖੇ ਨੇਗੇ, ਘੇਰ ਕੇ ਕਹਦੀ ਧਰਨਾ ਦੇ ਕੇ ਰੱਖੇ ਨੇਗੇ। ਕੱਲ ਨੂੰ ਫਿਰ ਸੜਕਾਂ 'ਤੇ ਉਤਰਿਆ, ਫਿਰ ਜਲਦੀ ਮੀਟਿੰਗ ਫੇਰ ਸਕਦਾ। ਘਰੇ ਬੈਠੇ ਕਦੋਂ ਨਾ ਬੈਠੀਏ ਨਾ ਬੈਠਣ ਦੇਣਾ, ਬਿਲਕੁਲ ਵੀ ਨਹੀਂ। ਕਹਿੰਦੇ ਵੀ ਜਿਹੜੇ ਬੰਦੇ ਅੰਦੋਲਨ ਲੜ ਕੇ ਆਉਂਦੇ ਨੇ ਉਹਨਾਂ ਦਾ ਜੀ ਨਹੀਂ ਲੱਗਦਾ ਹੁੰਦਾ ਘਰੇ। ਨਹੀਂ, ਉਹ ਤਾਂ ਜਦੋਂ ਜਿਹੜੇ ਲੜਨ ਵਾਲੇ ਲੋਕ ਹੈ, ਹੁਣ ਤੁਹਾਡੀ ਪ੍ਰੈਸ ਹੈ, ਤੁਹਾਨੂੰ ਕਿਹੜਾ ਖੜਨਾ ਮਿਲਦਾ ਵੀ ਜਾਓ ਜੇ ਫਲਾਣੇ ਕੋਲ ਗੱਲ ਕਰਕੇ ਆਓ। ਸਾਡਾ ਵੀ ਇਹੀ ਰਹਿੰਦਾ ਵੀ ਸੰਘਰਸ਼ ਦੇ ਰਾਹ 'ਚ ਰਹੀਏ, ਲੱਗੇ ਹੋਇਆ, ਕੋਈ ਇਹੋ ਜਿਹੀ ਗੱਲ ਨਹੀਂ। ਸੰਘਰਸ਼ਾਂ ਦੇ ਰਾਹ ਬੜੇ ਔਖੇ ਨੇ। ਇਹ ਮੈਂ ਕਦੋਂ ਕਹਿੰਦਾ ਸੌਖੇ ਨੇ? ਉਹ ਤਾਂ ਪ੍ਰੈਸ ਕਿਹੜਾ ਸੌਖੀ ਹੈ? ਬੰਬਾਂ ਦੇ ਵਿੱਚ ਤੁਸੀਂ ਵੀ ਰਹੇ ਹੋ ਉੱਥੇ, ਉਹਨਾਂ ਤੂੰ ਤਾਂ ਸੋਨੂੰ ਵੀ ਚੜਿਆ। ਸਾਡਾ ਤਾਂ ਕੰਮ ਨਹੀਂ ਖਾਣੇ ਖਾੜ ਜੱਕਾ, ਫਿਰ ਸਾਡਾ ਕੰਮ ਹੈ ਲੜਨਾ। ਤੂੰ ਤਾਂ ਸੋਨੂੰ ਵੀ ਉਹਨਾਂ ਚੜਿਆ। ਮੈਂ 2 ਦਿਨ ਪੱਤਰਕਾਰ ਨਾਲ ਮੇਰੀ ਗੱਲ ਹੋਈ ਆ, ਕਹਿੰਦੇ ਮਰਨ ਵਾਲੇ ਹੋ ਗਏ ਸੀਗੇ, ਤੇ ਵਿੱਚ ਹੀ ਹੋਏਗਾ, ਤੁਹਾਨੂੰ ਉੱਤੇ ਪਤਾ ਲੱਗ ਹੀ ਜਾਊਗਾ। ਸਾਹ ਨਹੀਂ ਆਉਂਦਾ ਉੱਥੇ, ਪਰ ਗਾਹਾਂ ਨੂੰ ਤਜਰਬਾ ਦੱਸਦਾ ਮੈਂ ਤੈਨੂੰ। ਇੱਕ ਪਾਣੀ ਦੀ ਬੋਤਲ, ਇੱਕ ਗਿੱਲਾ ਕੱਪੜਾ, ਇੱਕ ਜੇਬ 'ਚ ਨੂਣ, 3 ਚੀਜ਼ਾਂ ਜ਼ਰੂਰ ਰੱਖੇ। ਨਹੀਂ ਉਹਦਾ ਚਲੋ ਅਕਾਲ ਪੁਰਖ ਨੇ ਅਗਵਾਈ ਕਰਨੀ ਹੈ। ਨਹੀਂ ਦੇਖੋ ਅਕਾਲ ਪੁਰਖ ਸਮਾਨ ਤਾਂ ਨਹੀਂ ਦਿੰਦਾ, ਅਕਾਲ ਪੁਰਖ ਤਾਂ ਜਦ ਆਪਾਂ ਨੂੰ ਜਾਣਾ ਪਊ। ਮੇਰਾ ਕਹਿਣ ਦਾ ਗਾਹਾਂ ਨੂੰ ਤਜਰਬੇ ਆ ਮਤਲਬ ਕਰਨਾ ਚਾਹੀਦਾ। ਉਹ ਮੁੰਡਿਆਂ ਨੇ ਬਹੁਤ ਹਿੰਮਤ ਕਰੀ ਹੈ, ਉਹਨਾਂ ਨੂੰ ਉਹਨਾਂ ਭਖਣ ਨਹੀਂ ਤਾਂ, ਜਿਹੜੀ ਉਹ ਗਿੱਲੀਆਂ ਬੋਰੀਆਂ ਸੜਦੇ ਸੀ, ਜਿਹੜਾ ਤਜਰਬਾ ਤਾਂ ਉਹਨਾਂ ਨੂੰ ਵੀ ਕਰਿਆ। ਜਿਹੜਾ ਥੋੜ੍ਹਾ ਜਿਹਾ ਇੱਕ ਪਹਿਲਾਂ ਜ਼ਿਆਦਾ ਲਲਕਰਾ ਮਾਰਤਾ ਵੀ ਅਸੀਂ ਵੱਡੀਆਂ ਮਸ਼ੀਨਾਂ ਲੈ, ਉਹ ਤੇ ਸਰਕਾਰ ਤਿੱਖੀ ਕਹਿੰਦੀ ਹੈ ਜਾਂ ਮਜ਼ਬੂਤ ਕਹਿੰਦੀ ਹੈ, ਮਜ਼ਬੂਤੀ ਕਰ ਲਈ। ਜੰਗ ਹਮੇਸ਼ਾ ਵਾਸਤੇ ਗੁੱਤ ਲੜੀ ਨਹੀਂ ਹੁੰਦੀ ਹੈ, ਜੇ ਕੋਈ ਜੰਗ ਲੜਨੀ ਵੀ ਹੁੰਦੀ ਹੈ ਦੱਸਣਾ। ਤੁਹਾਡੀ ਇੱਕ ਚੀਜ਼ ਹੋਰ ਵੀ ਵਾਇਰਲ ਹੋ ਰਹੀ ਹੈ, ਕਹਿੰਦੇ ਕਿ ਸਾਨੂੰ ਤਾਂ ਮਾਰਕਸ ਨੇ ਦੱਸਿਆ ਕਿ ਜੇ ਦੁਸ਼ਮਣ 4 ਕਦਮ ਅੱਗੇ ਵੱਧਦਾ ਤਾਂ 2 ਕਦਮ ਪਿੱਛੇ ਹੋ। ਬਿਲਕੁਲ 100% ਗੱਲ ਹੈ, ਬਿਲਕੁਲ। ਦੁਸ਼ਮਣ ਦੀ ਅੱਖ ਦੇਖਣੀ ਪਊ ਤੁਹਾਨੂੰ। ਪਰ ਸਿੱਖ ਸਪਿਰਿਟ ਤਾਂ ਨਹੀਂ ਕਹਿੰਦੀ ਹੈ, ਸਿੱਖ ਸਪਿਰਿਟ ਤਾਂ ਨਹੀਂ ਕਹਿੰਦੀ। ਉਹ ਤਾਂ ਕਹਿੰਦੀ ਕਿ ਵੀ ਬਾਬਾ ਬੋਤਾ ਸਿੰਘ, ਗਰਜਾ ਸਿੰਘ ਵਰਗੇ ਵੀ ਪੈਦਾ ਕਰੇ ਨੇ। ਨਾ ਨਾ ਨਾ, ਮੇਰੀ ਗੱਲ ਸੁਣ ਲੈ। ਮੇਰਾ ਕਹਾ ਜਿੰਨੀਆਂ ਜੰਗਾਂ ਲੜੀਆਂ ਗਈਆਂ ਸਿੱਖਾਂ ਵੱਲੋਂ, ਇੱਕ ਤਰ੍ਹਾਂ ਦੀਆਂ ਗੁਪਤ ਤੌਰ 'ਤੇ ਲੜੀਆਂ ਗਈਆਂ ਨੇ। ਮਤਲਬ ਦੁਸ਼ਮਣ ਨੂੰ ਪਤਾ ਨਹੀਂ ਲੱਗਣ ਦਿੱਤਾ, ਉਹਦੀ ਪਤਾ ਲੱਗਦਾ ਜੀ ਝਟਕ ਕੇ ਰਾਤ ਨੂੰ ਵਾਪਸ ਆ ਗਈ। ਗੁਪਤ ਤੌਰ 'ਤੇ ਚਮਕੌਰ ਦੀ ਗੜੀ ਦੀ ਜੰਗ ਲੜੀ ਗਈ ਆ, ਉਹ ਤਾਂ ਫਿਰ 1.25 ਲੱਖ ਨਾਲ ਇੱਕ ਲੜਾਤਾ ਸੀ। ਉਹ ਸਿੱਧੀ ਲੜੀ ਗਈ ਹੈ। ਮੇਰੀ ਗੱਲ ਸੁਣ, ਜੇ ਆਪਾਂ ਗੱਲ ਕਰੀਏ ਉਹ ਸਿੱਧੀ ਲੜੀ, ਉਹ ਠੀਕ ਆ, ਉਹ ਸਿੱਧੀ ਵੀ ਲੜੀ ਗਿਆ। ਉੱਥੇ ਫਿਰ ਨੁਕਸਾਨ ਵੀ ਵੱਡਾ ਹੋਇਆ। ਜੇ ਆਪਾਂ ਗੱਲ ਕਰ ਲਈਏ, ਘੇਰੇ ਜਾ ਕੇ ਰਾਸ਼ਨ ਨਹੀਂ ਮਿਲਿਆ, ਰੋਟੀ ਨਹੀਂ ਮਿਲੀ, ਨੁਕਸਾਨ ਤਾਂ ਹੋਈ ਗਿਆ ਨਾ। ਮਤਲਬ ਜੇ ਥੋੜ੍ਹਾ ਜਿਹਾ ਚੁੱਪ ਚਪੀਤੇ ਜਾਂਦੇ ਇਹ, ਇੰਨਾ ਸ਼ਾਇਦ ਉਹ ਨਾ ਉਹ ਕਰਦੇ। ਉਹਨਾਂ ਦਾ ਸਾਡਾ ਯਾਰ 2 ਗੱਲਾਂ ਕਰੀਆਂ ਵੀ ਪਹਿਲੀ ਵਾਰ ਤੁਸੀਂ ਦਿੱਲੀ ਆ ਗਏ ਹੈ, ਤੁਹਾਨੂੰ ਅਸੀਂ ਦਿੱਲੀ ਨਹੀਂ ਆਉਣ ਦਿੱਤਾ। ਇੱਕ ਤਾਂ ਸਾਡੀ ਉਹਨਾਂ ਨੇ ਇਹ ਗੱਲ ਤੋੜੀ ਪੁੱਜਾ ਨੂੰ ਕੀ ਕਹਾ, ਇਹੀ ਗੱਲ ਹੈਗੀ। ਆਊਗਾ ਸਮਾਂ, ਜਾਵਾਂਗੇ ਦਿੱਲੀ ਵੀ ਕਿਤੇ ਨਾ। ਵੜਨ ਦੇਣਗੇ ਤੁਹਾਨੂੰ ਦਿੱਲੀ? ਇਹੀ ਸਵਾਲ। ਹਜੇ ਨਹੀਂ ਢਿੱਲੋਂ। ਮੈਂ ਨਾ, ਮੈਨੂੰ ਛੋਟੇ ਭਾਈ ਨੇ ਪੁੱਛਿਆ ਸੀ, ਕਹਿੰਦਾ ਇਹ ਲੜਾਈ ਦਾ ਕੀ ਹਿਸਾਬ ਹੁੰਦਾ? ਮੈਂ ਕਿਹਾ ਲੜਾਈ 10 ਸਾਲ ਤੋਂ ਲੈ ਕੇ 15 ਸਾਲ ਤੱਕ ਸਰਗਰਮ ਹੁੰਦੀ ਹੈ, ਤੁਰਤ ਨਹੀਂ ਹੁੰਦੀ। ਮੈਂ ਕਿਹਾ ਕੇਰਾਂ ਲੋਕ ਲੜਦੇ ਨੇ ਚੜ੍ਹ ਕੇ, ਫਿਰ 10-15 ਸਾਲ ਤੋਂ ਪਿੱਛੇ ਲੱਗਦੇ। ਮੈਂ ਇਤਿਹਾਸ ਦੀਆਂ ਗੱਲਾਂ ਦੱਸ ਸਕਦਾ ਹੈਗਾ। ਹੁਣ ਅਸੀਂ ਲੜ ਕੇ 2-2.5 ਸਾਲ ਹੀ ਹੋਣਗੇ ਆਪਾਂ ਨੂੰ ਲੜ ਕੇ ਆਇਆ ਨੂੰ, ਤੇ ਨਾਲ ਦੀ ਨਾਲ ਸ਼ੁਰੂ ਖੱਟਿਆ ਕੀ ਆ 2.5 ਸਾਲਾਂ 'ਚ? ਖੱਟਿਆ 3 ਕਾਲੇ ਕਾਨੂੰਨ ਵਾਪਸ, ਜਿਹੜੇ ਵੱਡੇ ਜਿਹੜੇ ਉਹਦਾ ਤੁਹਾਡੇ ਤੋਂ ਤਾਂ ਪੁੱਛੇ ਨਹੀਂ ਗਿਆ। ਉਹ ਤਾਂ ਪ੍ਰਧਾਨ ਮੰਤਰੀ ਸਾਹਿਬ ਨੇ ਖੁਦ ਹੀ ਕਹਿਤਾ ਸੀ ਕਿ ਕਈਆਂ ਨੂੰ ਮੈਂ ਸਮਝਾ ਨਹੀਂ ਸਕਿਆ ਵੀ ਇਸੇ ਕਰਕੇ ਵਾਪਸ ਲੈ ਰਹੇ ਆ ਇਹ ਚੀਜ਼। 2 ਮੱਲ ਘੋੜਦੇ ਹੁੰਦੇ ਨੇ, ਇੱਕ ਮੱਲ ਥੋੜਾ ਜਿਹਾ ਕਮਜ਼ੋਰ ਹੁੰਦਾ, ਜਿਹੜਾ ਤਾਕੜਾ ਹੁੰਦਾ ਉਹਨੂੰ ਢਾਉਂਦਾ ਨਹੀਂ। ਤੁਸੀਂ ਤਾਂ ਉਸ ਦਿਨ ਮੇਰੀ ਗੱਲ ਤਾਂ ਸੁਣ ਲੈ, ਉਹਦਾ ਇੱਥੋਂ ਹੱਥ ਦੱਬ ਕੇ ਖੜੇ ਨੂੰ ਮਨਾ ਆਉਂਦਾ, ਉਹਨੂੰ ਕਹਿੰਦੇ ਖੜਾ ਮਨਾ ਲਿਆ। ਮੋਦੀ ਅਸੀਂ ਖੜਾ ਮੰਨ ਲਿਆ, ਜੇ ਮੋਦੀ ਨੇ ਪਹਿਲਾਂ ਕਰਨ ਤੋਂ ਪਹਿਲਾਂ ਹੀ ਕਰ ਦਿੰਦਾ। ਤੁਸੀਂ ਤਾਂ ਉਸ ਦਿਨ ਚੰਡੀਗੜ੍ਹ ਸੀ ਜਿੱਦਾਂ ਮੀਟਿੰਗ ਚੱਲ ਰਹੀ ਸੀ ਤੁਹਾਡੀ, ਜਿੱਦਣ ਐਲਾਨ ਹੋਇਆ? ਨਹੀਂ, ਮੈਂ ਮਾਨਸਾ ਸੀ। ਮੈਂ ਪੰਜਾਬ 'ਚ ਹੀ ਸੀ। ਮਾਨਸਾ ਮੈਂ 9 ਵਜੇ ਗੱਡੀ ਚੜ੍ਹਨਾ ਸੀ। ਇੱਕ ਮੈਨੂੰ ਪੱਤਰਕਾਰ ਦੇ ਕਿਸੇ ਦਾ ਫੋਨ ਆਇਆ, ਵੱਡੇ ਦਾ, ਮਤਲਬ ਫਿਰ ਹੁਣ ਯਾਦ ਨਹੀਂ ਕਿਹੜੇ ਦਾ ਆਇਆ, ਤੇ ਉਹ ਕਹਿੰਦਾ ਵੀ ਐਲਾਨ ਹੋਣ ਵਾਲਾ। ਮੈਂ ਸੜਾ ਕਹਿੰਦਾ ਨਾ ਵੀ ਮੈਨੂੰ ਨਹੀਂ ਲੱਗਦਾ ਹਜੇ ਕੋਈ ਗੱਲ ਹੋਊਗੀ। ਚੱਲ ਇਹਨੇ ਗੱਡੀ ਆ ਗਈ, ਮੈਂ ਚੜ੍ਹ ਗਿਆ, ਗੱਡੀ ਬੈਠਾ, ਉਹਦੀ ਐਲਾਨ ਹੋ ਗਿਆ। ਮਤਲਬ ਬਸ ਫਿਰ ਮੇਰਾ ਫੋਨ ਤਾਂ ਬੰਦ ਹੀ ਨਹੀਂ ਹੋਇਆ ਉੱਥੇ ਦਿੱਲੀ ਤੇ। ਇਹ ਐਡਾ ਵੱਡਾ ਚਿਹਰਾ ਬਣ ਜਾਣਾ ਰੁਲਦੂ ਸਿੰਘ ਮਾਨਸਾ ਦਾ, ਫਿਰ ਇੱਕਦਮ ਥੱਲੇ ਨੂੰ ਡਾਊਨਫਾਲ ਤੇ ਆ ਜਾਣਾ, ਇਹ ਕੀ ਕਾਰਨ ਬਣਿਆ? ਮੇਰੀ ਕਿਹੜਾ ਤਨਖਾਹ ਘਟ ਗਈ? ਮਤਲਬ ਵੀ ਮੈਂ ਥੱਲੇ ਆ ਗਿਆ, ਮੈਨੂੰ ਪਹਿਲਾਂ ਮੈਂ ਵੱਡਾ ਅਫਸਰ ਲੱਗਿਆ ਸੀ, ਹੁਣ ਮੈਨੂੰ ਛੋਟਾ ਲਾਤਾ। ਰੁਲਦੂ ਸਿੰਘ ਤਾਂ ਉਹੀ ਹੈ, ਉਹੀ ਮੇਰੇ ਕੋਲ ਪੱਤਰਕਾਰ ਇੱਕ ਰੋਜ਼ ਆਉਂਦੇ ਨੇ। ਮਤਲਬ ਜੇ ਮੈਂ ਛੋਟਾ ਚਿਹਰਾ ਹੁੰਦਾ, ਪੱਤਰਕਾਰ ਕਿਉਂ ਮੇਰੇ ਕੋਲ ਆਉਂਦੇ? ਤੇ ਤੋਂ ਪਹਿਲਾਂ 2 ਪਹਿਲਾਂ ਆ ਕੇ ਗਏ ਨੇ, 5 ਪਰਸੋਂ ਆ ਕੇ ਗਏ ਸੀ। ਉਹਨਾਂ ਨੇ ਵੀ ਪੁੱਛਿਆ ਕੋਈ ਸਵਾਲ? ਸਾਰੇ ਪੁੱਛੇ ਨੇ, ਮਤਲਬ ਹਾਂ ਪੂਰੇ ਜੱਜ ਕੇ। ਜੇ ਮੇਰਾ ਚਿਹਰਾ ਛੋਟਾ ਹੋਇਆ ਹੁੰਦਾ ਜਾਂ ਰੁਲਦੂ ਸਿੰਘ ਦਾ, ਫਿਰ ਤਾਂ ਮੈਨੂੰ ਛੱਡਦੇ, ਪੱਤਰਕਾਰ ਹੀ ਛੱਡਦਾ ਸੀ ਵੀ ਕੌਣ ਵੀ ਆਉਣਾ ਚਾਹੀਦਾ ਕੋਲੇ, ਬੁੜੇ ਕੋਲੇ ਛੱਡੋ ਪਰੇ। ਨਾ ਤਾਂ ਬੁੜੇ ਨੇ ਲੜਨਾ ਛੱਡਿਆ, ਤੇ ਨਾ ਮੇਰੇ ਕੋਲ ਸਤਿਕਾਰਯੋਗ ਪੱਤਰ ਆ ਆਉਣ ਫਟੇ ਨੇ। ਨਹੀਂ, ਅਸੀਂ ਤਾਂ 2 ਗੱਲਾਂ ਨੂੰ ਲੈ ਕੇ ਆਏ ਆ। ਇੱਕ ਤਾਂ ਵੀ ਤੁਸੀਂ ਦਿੱਲੀ ਕਦੋਂ ਜਾ ਰਹੇ ਹੋ, ਤੇ ਇੱਕ ਰਾਸ਼ਨ ਵਾਲੀ ਗੱਲ ਨੂੰ ਲੈ ਕੇ ਆਏ ਸੀ। ਦਿੱਲੀ 14 ਤਰੀਕ ਅਗਲੀ ਮਹੀਨੇ। ਹਾਂ, ਪੰਚਾਇਤ ਇੱਕ ਦਿਨ ਲਈ, ਨਾਲੇ ਇੱਕ ਦਿਨ ਲਈ ਇੱਕ ਦਿਨ ਲਈ। ਉੱਥੇ ਕਿੰਨੇ ਕੁ ਬੰਦੇ ਜਾਂਦੇ ਨੇ ਉਹ ਦੇਖ। ਕਹਿੰਦੇ ਧਾਰਾ 144 ਲਾਈ ਹੋਈ ਆ।
ਉਹ ਤਾਂ ਆਹੀ ਜਿਹੇ ਲੱਡੂ ਚੀਜ਼ਾਂ ਲਾਉਂਦੇ ਹੀ ਰਹਿੰਦੇ ਹੁੰਦੇ ਸਾਰਾ ਕੁਝ। ਤੂੰ ਦੇਖਿਆ ਉੱਥੇ ਸੁਪਰੀਮ ਕੋਰਟ ਨੇ ਕਮੇਟੀ ਨਹੀਂ ਬਣਾਤੀ ਸੀ ਵੀ ਆਹ ਸਮਝੌਤਾ ਕਰੂਗੀ, ਇਹ ਕਾਨੂੰਨਾਂ ਪਰ ਉਹ ਕਰੂਗੀ। ਕੀ ਕਿਹਾ ਸੀ ਫਿਰ ਵੀ ਅਸੀਂ ਕਿਸੇ ਦੀ ਨਹੀਂ ਮੰਨਦੇ, ਸਰਕਾਰ ਉਦੋਂ ਤਕੜੀ ਤਾਂ ਹੈ ਨਹੀਂ। ਦੇ ਦਿੱਤੀ ਜਵਾਬ। ਮੇਰੀ ਗੱਲ ਸਮਝੀ ਨਾ, ਇਹ ਲੜਨਾ ਇਹ ਰੁਕੋ। ਮੈਂ ਐ ਨਹੀਂ ਕਹਿੰਦਾ ਮੈਂ ਡੱਲੇ ਨੂੰ ਨਾ ਸਾਡੇ ਕਿਸੇ ਲੀਡਰ ਨੂੰ ਮੈਂ ਕਹਾਂ ਕੋਈ ਪੈਸਿਆਂ 'ਚ ਬੇਈਮਾਨ ਹੈ, ਨਾ ਡੱਲੇ ਵਾਲਾ ਬੇਈਮਾਨ ਹੈ, ਨਾ ਰਾਜੇ ਵਾਲਾ ਬੇਈਮਾਨ ਹੈ, ਕੋਈ ਵੀ ਬੇਈਮਾਨ ਨਹੀਂ। ਇਮਾਨਦਾਰੀ ਨਾਲ 40 ਸਾਲ ਦੇ ਉਹਦੇ ਘਰੋਂ ਕੰਮ ਛੱਡ ਕੇ ਲੱਗੇ ਹੋਏ ਹਾਂ ਅਤੇ ਲੱਗੇ ਰਹਾਂਗੇ, ਆਖਰੀ ਦਮ ਤੱਕ ਲੜਾਂਗੇ। ਮੇਰਾ ਕਹਿ ਲੈ 73 ਸਾਲ ਦੀ ਉਮਰ ਹੋ ਗਈ, 7 ਸਾਲ ਰੱਬ ਹੋਰ ਦਿਓ। ਕਿਤੇ ਇਹ ਤਾਂ ਨਹੀਂ ਹੈਗਾ ਵੀ ਨੌਜਵਾਨਾਂ ਦੀਆਂ ਲਾਸ਼ਾਂ ਤੇ ਰਾਜਨੀਤੀ ਖੇਡੀ ਜਾਂਦੀ ਹੈ। ਗਲਤ ਹੈ ਗੱਲ, ਗਲਤ ਹੈ। ਢਿੱਲੋਂ ਮੇਰੀ ਗੱਲ ਤਾਂ ਸੁਣ ਲੈ। ਚੱਲ ਸਾਡਾ ਡੱਲਿਆ ਸਾਹਿਬ ਨੇ ਇੱਕ ਅੰਦੋਲਨ ਸ਼ੁਰੂ ਕਰ ਲਿਆ, ਇੱਕ ਸਾਡਾ ਨੌਜਵਾਨ ਸ਼ਹੀਦ ਹੋ, ਇੱਕ ਹੋ ਗਿਆ ਨਾ। ਡੱਲਿਆਂ ਨੂੰ ਗਾਲਾਂ ਕੱਢੀ ਜਾਂਦੇ ਨੇ, ਮੈਂ ਦੇਖੀ ਜਾਂਦਾ ਵੀਡੀਓ, ਉਹਨੇ ਮਰਵਾ ਤੇ ਪੁੱਤ ਇਹਨੇ ਆ ਕਰਤਾ। ਅੱਜ ਹੀ ਅਖਬਾਰ 'ਚ ਖਬਰ ਹੋਈ ਹੈ, ਪਤਾ ਨਹੀਂ ਗੰਗਾ 'ਤੇ ਨਹਾਉਣ ਜਾਂਦੇ, ਕਿੱਥੇ ਨਹਾਉਣ ਜਾਂਦੇ ਸੀ, ਟਰਾਲੀ ਉਲਟ ਗਈ, 24 ਮਰ ਗਏ। ਫਿਰ ਉਹ ਧਾਰਮਿਕ ਲੋਕਾਂ ਨੂੰ ਕਿਉਂ ਨਹੀਂ ਪੁੱਛਦੇ ਤੁਸੀਂ ਜਾ ਕੇ ਵੀ ਆਹ ਕੀ ਕਰੀ ਜਾਂਦੇ ਹੋ, ਕਿਉਂ ਲੋਕਾਂ ਨੂੰ ਪੁੱਠੇ ਰਸਤੇ ਪਾਉਂਦੇ ਹੋ? ਉਹ 24 ਮਰ ਗਏ, ਕੋਈ ਨਹੀਂ ਉਹਨੂੰ ਪੁੱਛਦਾ ਵੀ ਇਹਨਾਂ ਨੇ ਸੱਦ ਕੇ ਜਾਂ ਕੋਈ ਆਹ ਕਰਕੇ ਮਤਲਬ ਪਖੰਡਬਾਜ਼ੀ ਕਰਕੇ ਮਾਰਤੇ, ਮਤਲਬ ਉਹਦਾ ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਪਿਛਲੇ ਅੰਦੋਲਨ ਦੇ ਵਿੱਚੋਂ ਕੀ ਸਿੱਖਿਆ? ਤੇ ਯਾਰ ਪਿਛਲੇ ਕੋਈ 40 ਸਾਲ ਦੇ ਲੱਗੇ ਹੋਏ ਸਿੱਖਣ ਨੂੰ ਤਾਂ ਸਾਰਾ ਕੁਝ ਸਿੱਖਦੇ। ਇਹ 'ਚ ਥੋੜਾ ਜਿਹਾ ਜਿਹੜਾ ਵੱਡਾ ਅੰਦੋਲਨ ਸੀ ਉਹ ਪਿਛਲੇ ਹੀ ਹੋਇਆ ਨਾ, ਇਹ 'ਚੋਂ ਏਕਤਾ ਸਿੱਖੀ ਹੈ, ਫਿਰ ਕਰੀ ਤਾਂ ਹੈ ਨਹੀਂ। ਇਹ 'ਚੋਂ ਗੱਲਬਾਤ ਸਿੱਖੀ ਹੈ। ਡੱਲਿਆ ਨਹੀਂ ਕਰਦਾ, ਅੱਜ ਤੱਕ ਕਰਨ ਨੂੰ ਤਿਆਰ ਹਾਂ, ਇਹ ਤਾਂ ਤਿਆਰ ਹੋ ਬਿਲਕੁਲ 100%। ਮੈਂ ਇਕੱਲਾ ਨਹੀਂ, ਮੈਂ ਸਾਰੇ ਸਾਡੇ ਮੋਰਚੇ ਦੀ ਜ਼ਿੰਮੇਵਾਰੀ ਲੈਂਦਾ। ਹਾਂ SSM ਦੀ ਜਾਂ SKM ਦੀ? ਪੰਜਾਬ ਦੀਆਂ ਜਥੇਬੰਦੀਆਂ ਦੀ। ਪੰਜਾਬ ਦੇ ਵਿੱਚ ਵੀ ਹੁਣ 2 ਮੋਰਚੇ ਬਣੇ ਨੇ ਨਾ, SSM ਆ ਸਾਡਾ ਸਮਾਜ ਮੋਰਚਾ। ਸਾਡੇ ਵਾਲੂ ਸਿਆਸੀ ਕਹਿੰਦੇ ਯਾਰ, ਤੂੰ ਜਿਵੇਂ ਡੱਲੇ ਵਾਲ ਕਹਿੰਦਾ ਹੁੰਦਾ ਹੈ। ਹਾਂ ਕੀ SKM ਕਹਿੰਦੇ, ਕੁਛ ਵੀ ਕਹਿੰਦੇ, ਮੈਂ ਤਿਆਰ ਹਾਂ ਕੱਲ ਸਾਰਿਆਂ ਦੀ ਜ਼ਿੰਮੇਵਾਰੀ ਲੈਣਾ। ਤੂੰ ਐਂ ਕਰ ਡੱਲੇ ਨਾਲ ਮੇਰੀ ਇੰਟਰਵਿਊ ਲੱਗਿਆ ਸਾਡੀ, ਮੈਂ ਸਾਡੀ ਕਮੇਟੀ ਨੂੰ ਕਰਕੇ ਵੀ ਗੱਲ ਕਰਨ ਦੋ। ਤੁਸੀਂ ਫੋਨ ਲਾ ਲਓ ਨਾ, ਫਿਰ ਚੱਲਦੀ ਇੰਟਰਵਿਊ। ਕਿਹਨੂੰ? ਡੱਲੇਵਾਲ ਸਾਹਿਬ। ਨਹੀਂ ਮੈਂ ਪਤਾ ਤਾਂ ਲੱਗੇ ਨਾ ਕਰ ਰਹੇ ਹੋ। ਕੋਈ ਜਰਨਲ ਲੜਾਈ ਲੜਦਾ ਹੋਵੇ ਉਹਨੂੰ ਲੜਦੇ ਨੂੰ ਛੇੜਨਾ ਚਾਹੀਦਾ। ਫੋਨ ਲਾ ਲਓ ਨਾ, ਅਸੀਂ ਵੀ ਮੰਨ ਜਾਾਂਗੇ ਵੀ ਡੱਲੇਵਾਲ ਸਾਹਿਬ ਨਾਲ ਤੁਸੀਂ ਏਕਤਾ ਕਰ। ਮੇਰੀ ਗੱਲ ਸੁਣੋ, ਜਦੋਂ ਜਰਨਲ ਲੜਾਈ ਲੜਦਾ ਹੁੰਦਾ ਉਹਨੂੰ ਨਹੀਂ ਬੜਾ ਛੇੜਨਾ ਤਾਂ ਬੁਲਾਈਦਾ ਹੁੰਦਾ, ਬਹੁਤ ਉਲਝ ਜਾਂਦਾ। ਉਹਨੂੰ ਪਤਾ ਉਹਦੀ ਜਾਨ ਨੂੰ ਕੀ ਬਣੀ ਹੁੰਦੀ ਹੈ। ਜਿਹੜਾ ਬੰਦਾ ਆਗੂ ਹੁੰਦਾ ਉਹ ਤਾਂ ਲੋਕ ਆਇਆ ਕਰਤਾ ਬਾਹ ਕਰਤਾ, ਆਗੂ ਦੀ ਪਤਾ ਜਾਨ ਨੂੰ ਬਣੀ ਹੁੰਦੀ ਹੈ ਵੀ ਇੱਥੇ ਕੋਈ ਘਟਨਾ ਵਾਪਰ ਜਾਣ। ਮੈਂ ਨਹੀਂ ਕਹਿੰਦਾ ਵੀ ਡੱਲੇ ਨੂੰ ਨਹੀਂ ਚਿੰਤਾ ਗੱਲ ਹੋਈ ਆ ਉਦੋਂ ਦੀ, ਕਦੇ ਫੋਨ ਤੇ ਗੱਲ ਹੋਈ ਆ ਵੀ ਭਾਈ ਆਹ ਨੁਕਸਾਨ ਹੋ ਰਿਹਾ ਤੁਹਾਡਾ? ਤੁਹਾਡੇ ਰਾਹੀਂ ਹੁੰਦੀ ਇੱਕ ਦੋ, ਉਹਨੂੰ ਮੈਂ ਕਹਿੰਦਾ ਨਾ ਮੈਨੂੰ ਕਹਿ ਦਿੰਦਾ ਬਸ। ਨਹੀਂ ਉਦਾਂ ਸਿੱਧੀ ਗੱਲ ਨਹੀਂ ਹੋਈ ਫੋਨ ਤੇ? ਸਿੱਧੀ ਨਹੀਂ ਮੇਰੇ ਨਾਲ, ਜਗਿੰਦਰ ਨਾਲ ਤਾਂ ਹੁੰਦੀ ਰਹਿੰਦੀ ਹੈ। ਚਾਹੁੰਦੇ ਹੋ? ਕਿਵੇਂ ਚਾਹੁੰਦੇ ਹੋ ਤੁਸੀਂ ਗੱਲ ਕਰਨੀ? ਨਹੀਂ ਮੈਂ ਹਜੇ ਨਹੀਂ। ਅਸੀਂ ਲਾ ਕੇ ਦਈਏ ਫੋਨ? ਨਹੀਂ ਮੈਂ ਹਜੇ ਮੈਂ ਨਾ, ਫਿਰ ਮੈਂ 6 ਮੈਂਬਰੀ ਕਮੇਟੀ ਤੋਂ ਬਾਗੀ ਨਾ ਹੋ ਸਕਦਾ। 6 ਮੈਂਬਰੀ ਕਮੇਟੀ ਨਾਲੇ ਕਹਿੰਦੇ ਏਕਤਾ ਕਰਨੀ, ਨਹੀਂ ਮੈਂ 6 ਮੈਂਬਰੀ ਕਮੇਟੀ ਕਰੂ। ਕਾਹਦੇ ਵਾਸਤੇ ਚੁਣਦੇ ਨੇ ਆਗੂ ਆਪਾਂ? ਮੇਰੀ ਗੱਲ 6 ਮੈਂਬਰੀ ਕਮੇਟੀ ਕਹਿੰਦੇ ਹਾਂ ਤੈਂ ਕਿਉਂ ਕਰਿਆ? ਤੈਨੂੰ ਤਾਂ ਸਾਡੇ ਮੋਰਚੇ ਪਤਾ ਵੀ ਫਿਰ ਸਜ਼ਾ ਵੀ ਮਿਲਦੀ ਹੈ ਬੰਦੇ ਨੂੰ ਜੇ ਕੋਈ ਗਲਤ ਕੰਮ ਕਰ ਜੇ। ਉਹ ਤੂੰ 6 ਮੈਂਬਰੀ ਕਮੇਟੀ ਕਿਉਂ ਬਣਾਈ? ਤੂੰ ਆਪ ਸਿੱਧੀ ਗੱਲ ਲੱਗਿਆ ਕਰਨ। 6 ਮੈਂਬਰੀ ਫੋਨ ਕਰੇ, 6 ਮੈਂਬਰੀ ਉਹਦੇ ਕੋਲੇ ਜਾਵੇ, ਡੱਲਿਆ ਦੀ ਕਮੇਟੀ ਫੋਨ ਕਰੇ ਉਹਨਾਂ ਦੇ ਕੋਲੇ ਜਾਵੇ। ਮੈਂ ਸਿੱਧਾ ਨਹੀਂ ਕਰਦਾ। ਲੋਕ ਵੱਡੇ ਜਾਂ ਕਮੇਟੀ? ਲੋਕ ਵੱਡੇ। ਲੋਕ ਤਾਂ ਚਾਹੁੰਦੇ ਨੇ ਵੀ ਰੁਲਦੂ ਸਿੰਘ ਮਾਨਸਾ ਵੀ ਧਰਨੇ ਦੇ ਵਿੱਚ ਆਵੇ। ਆਹੋ ਠੀਕ ਹੈ, ਚੰਗੀ ਗੱਲ ਹੈ। ਜਿਹੜਾ ਦਿਲੋਂ ਬੰਦਾ ਕੋਈ ਗੱਲ ਇਹ ਕਹਿੰਦਾ ਵੀ ਆਉਣਾ ਚਾਹੀਦਾ, ਅੱਛੀ ਬਾਤ ਹੈ। ਪਰ ਇੱਕ ਪਾਸੇ ਤਾਂ ਸਾਨੂੰ ਕਹਿੰਦੇ ਨੇ ਇਹ ਕਮਜ਼ੋਰ ਨੇ, ਇਹ ਲੜ ਨਹੀਂ ਸਕਦੇ, ਉਹੀ ਮਤਲਬ ਆਪਦੀਆਂ ਇੰਟਰਵਿਊਆਂ ਪਾਉਂਦੇ ਨੇ, ਉਹ ਨਕੰਮੇ ਨੇ, ਉਹ ਡਰਦੇ ਨੇ। ਇੱਕ ਪਾਸੇ ਕਹਿੰਦੇ ਤੁਸੀਂ ਜਾਂਦੇ ਕਿਉਂ ਨਹੀਂ? ਹੁਣ ਜਦੋਂ ਅਸੀਂ ਡਰਦੇ ਹਾਂ, ਅਸੀਂ ਨਕੰਮੇ ਹਾਂ, ਫਿਰ ਸਾਨੂੰ ਉੱਥੇ ਜਾਣ ਬਾਰੇ ਕਹਿਣ ਦੀ ਕੀ ਲੋੜ ਹੈ? ਨਾ ਜ਼ਿੰਦਗੀ ਵੀ ਡਰੀ। ਉਹ ਤਾਂ ਲੋਕ ਕਹਿੰਦੇ ਨੇ ਨਾ, ਜਿਹੜੇ ਅੰਦੋਲਨ ਨੂੰ ਖਰਾਬ ਕਰਨਾ ਚਾਹੁੰਦੇ ਨੇ, ਉਹ ਸਾਰੇ ਲੋਕ ਨਹੀਂ, ਜਿਹੜੇ ਸ਼ਰਾਰਤੀ ਖਰਾਬ। ਧੰਨ ਹੈ ਵੀ ਜਿਹੜੀ ਲੀਡਰਸ਼ਿਪ ਉਹ ਉੱਥੋਂ ਕੱਢ ਲਈ। ਕਰੋ ਸਵਾਲ ਕੀ ਹੋ ਜਾਂਦਾ ਫਿਰ? ਹੈ ਕਰੋ ਸਵਾਲ ਕੀ ਹੋ ਜਾਂਦਾ ਫਿਰ? ਕਿਵੇਂ ਤੁਸੀਂ ਕਹਿੰਦੇ ਹੋ ਧੰਨ ਨਾਲ ਲੀਡਰਸ਼ਿਪ ਉੱਥੋਂ ਕੱਢ ਲਈ? ਹਾਂ ਸਭ ਦੇ ਸਿਆਣਪ ਨਾਲ ਨੁਕਸਾਨ ਫਾਇਦਾ ਵੱਧ ਕਰਿਆ, ਨੁਕਸਾਨ ਘੱਟ ਹੋਣ ਦਿੱਤਾ। 700 ਬੰਦਾ ਉੱਥੇ ਅੰਦੋਲਨ ਦੀ ਭੇਟ ਚੜ ਗਿਆ। ਚਲੋ ਉਹ ਮੇਰਾ ਖਿਆਲ ਹੈ ਉਹ 2 3 4 ਪਿੰਡ ਦੀ, 4 ਪਿੰਡ ਦੀ। ਉੱਥੇ 4 ਪਿੰਡਾਂ ਦਾ 12 ਮਹੀਨੇ 13 ਦਿਨਾਂ 'ਚ 750 ਬੁੱਢੇ, ਨੌਜਵਾਨ, ਇਸਤਰੀਆਂ,
ਕੋਈ ਛੋਟੀ ਉਮਰ ਦਾ ਸ਼ਹੀਦ ਹੋ ਗਿਆ। ਮਿਲੇ ਉਹਨਾਂ ਮੇਰੀ ਗੱਲ ਸੁਣ ਲੈ, ਜਿਹੜੀ ਮੈਂ ਤੈਨੂੰ ਸਵਾਲ ਦਾ ਜਵਾਬ ਤੇ ਢਿੱਲੋਂ ਸਾਹਿਬ, 4 ਪਿੰਡਾਂ 'ਚ 12 ਮਹੀਨੇ ਮਿਲ ਕੇ ਮੌਤਾਂ ਗਿਣਨੀ ਕਿੰਨੀਆਂ ਹੋਣਗੀਆਂ ਪਿੰਡ 'ਚ? ਮਿਲੇ ਉਹਨਾਂ ਖੜੀ ਮੇਰੀ ਜਿਹੜੀ ਗੱਲ ਮੈਂ ਇਹੀ ਪੁੱਛ ਰਿਹਾ ਵੀ ਉਹਨਾਂ ਪਰਿਵਾਰਾਂ ਨੂੰ ਮਿਲੇ ਹੋ ਬਾਅਦ ਚੋਂ ਅੰਦੋਲਨ 2.5 ਸਾਲ ਨਹੀਂ, ਉਹ ਸਾਰ ਨਹੀਂ ਮਿਲ ਜਾ। ਜਿਵੇਂ ਕੋਈ ਮੇਰੀ ਜਥੇਬੰਦੀ ਦੇ ਜਿੰਨੇ ਹੈਗੇ ਨੇ ਉਹਨਾਂ ਨੂੰ ਮੈਂ ਮਿਲਦਾ, ਜਿਹੜੀ ਜਥੇਬੰਦੀ ਜੁੜੇ ਨੇ, ਜਿਹੜੇ ਨਹੀਂ ਨਾਲ ਜੁੜੇ ਤਾਂ ਜਿਹੜੇ ਲਵੇ ਉਹ ਜਾ ਕੇ ਉਹਨਾਂ ਨੂੰ ਮਿਲਦੇ। ਮੇਰਾ ਖਿਆਲ ਉਹ ਪਿੰਡਾਂ 'ਚ ਕਿਹੜਾ ਉਦੋਂ ਮੌਤਾਂ ਨਹੀਂ ਹੋਈਆਂ 4 ਪਿੰਡਾਂ 'ਚ। ਮੇਰਾ ਕਹਾ ਉਦੋਂ ਉੱਥੇ ਤਾਂ 7 ਪਿੰਡਾਂ 'ਚ ਉਦੋਂ 14 ਹੋ ਗਈਆਂ। ਇਹ ਮੌਤ ਤਾਂ ਆਉਣੀ ਹੀ ਆਉਣੀ ਹੈ, ਚਾਹੇ ਅਸੀਂ ਲੜਾਈ ਜਾਂ ਚਾਹੇ ਕਾਸੇ 'ਚ। ਜ਼ਿਆਦਾ ਨੁਕਸਾਨ ਕਦੋਂ ਹੁੰਦਾ ਹੈਗਾ ਵੀ ਕੋਈ ਅਸੀਂ ਲੜਾਈ ਜ਼ਿਆਦਾ ਤਿੱਖੀ ਕਰ ਬੈਠੇ, ਜਿਵੇਂ ਸਾਡਾ ਹੁਣ ਇੱਕ ਨੌਜਵਾਨ ਸ਼ਹੀਦ ਹੋਇਆ, ਠੀਕ ਹੈ ਨਾ ਗੱਲ, ਵੀ ਉਦੋਂ ਸਾਨੂੰ ਬਚ ਕੇ ਚੱਲਣ ਦੀ ਲੋੜ ਹੈ, ਉਹਨੂੰ ਬਚਾ ਕੇ ਰੱਖਣ ਦੀ। 26 ਜਨਵਰੀ ਨੂੰ ਵੀ ਹੋਇਆ ਸੀ ਨਵਰੀਤ ਸ਼ਹੀਦ। ਹਾਂ, ਉਹ ਵੀ ਗੋਲੀ ਲੱਗੀ ਸੀ। ਮਤਲਬ ਜਿਹੜਿਆਂ ਨੇ ਉਦੋਂ ਸ਼ਰਾਰਤ ਕੀਤੀ, ਰੌਲਾ ਪਾਇਆ। ਸ਼ਰਾਰਤ ਦਾ ਕਿਸਾਨ ਆਗੂ ਹੀ ਕਰਦੇ ਨਾ ਸਟੇਜਾਂ ਦੇ ਉੱਪਰੋਂ ਭਾਸ਼ਣ ਦਿੰਦੇ ਰਹੇ ਕਿਸਾਨ। ਅੱਜ ਵੀ ਉਹ ਭਾਸ਼ਣ ਉਵੇਂ ਜ਼ਿਕਰੀ ਪਏ ਨੇ ਕਿ ਅਸੀਂ ਹਿੱਕ ਤੇ ਨੱਚਣਾ ਚੜ ਕੇ ਅਸੀਂ ਦੱਸਣਾ ਦਿੱਲੀ ਨੂੰ ਵੀ ਅਸੀਂ ਪੰਜਾਬ ਤੋਂ ਆਏ ਆ। ਇੱਕ ਟਰੈਕਟਰ ਦੇ ਮਗਰ 2-2 ਟਰੈਕਟਰ ਪਾ ਕੇ ਲਾਓ, ਕਿਹਾ ਨਹੀਂ ਇਹ? ਬਿਲਕੁਲ ਲਈ 2 ਲਗਾਈ ਤੇ ਇੱਕ ਲੱਕੜ ਤੰਬੜਤੀ ਰਾਸਣ ਤੀ 5 ਮਹੀਨੇ। ਨਹੀਂ, ਉਸ ਤੋਂ ਬਾਅਦ ਜੋ ਕਿਹਾ ਵੀ 26 ਵੀ ਜਿਵੇਂ ਤੁਸੀਂ ਪਹਿਲਾਂ ਆਏ ਸੀ ਇੱਕ ਟਰੈਕਟਰ ਮਗਰ 2 ਟਰਾਲੀਆਂ ਪਾ ਕੇ ਉਵੇਂ ਟਰੈਕਟਰ ਲੈ ਕੇ ਆਓ। ਅਸੀਂ ਕੁਛ ਕਹਿਤਾ ਸਟੇਜਾਂ ਤੋਂ, ਜਦੋਂ ਅਸੀਂ ਰੋਕਤਾ ਸੀ ਰੁਕ ਜਾਣਾ ਸੀ ਵੀ ਜਾਣਾ ਨਹੀਂ, ਵੀ ਅਸੀਂ ਤਾਂ ਚਲ ਕੁਛ ਵੀ ਕਹਿਤਾ, ਲੀਡਰ ਐਲਾਨ ਕਰਤਾ ਯਾਰ ਮੁੱਕ ਗਿਆ ਫੈਸਲਾ। ਮੈਂ ਕਹਿੰਦਾ ਡੱਲੇਵਾਲ ਸਾਹਿਬ ਗਏ, ਡੱਲੇਵਾਲ ਸਾਹਿਬ ਸਾਰਾ ਜ਼ੋਰ ਲਾ ਰਹੇ ਵੀ ਮੇਰੀ ਸਹੁੰ ਖਾਓ ਗਾਹ ਨਹੀਂ ਜਾਣਾ। ਸਿਆਣਪ ਹੈ ਲੀਡਰ ਦੀ, ਮੰਨੀ। ਉਹ ਕਹਿੰਦਾ ਮੇਰੀ ਸਹੁੰ ਖਾਓ ਗਾਹ ਨਹੀਂ ਜਾਣਾ, ਮੈਂ ਤੁਸੀਂ ਗਾਹ ਨਹੀਂ ਜਾਣਾ। ਫਿਰ ਤਾਂ ਮਗਰਲੇ ਪਾਸੇ ਰਹੋ ਲੀਡਰ ਦੇ। ਜੇ ਉਹ ਲੀਡਰ ਹਜੇ ਪਿੱਛੇ ਖੜੇ ਨੇ ਤੇ 4 ਘੰਟੇ 8 ਘੰਟੇ ਪਹਿਲਾਂ ਪੱਕ ਜਾਂਦੇ ਨੇ ਬੰਦੇ। ਮਤਲਬ ਉਹਦਾ ਕਾਰਨ ਕੀ ਹੈ? ਮੈਂ ਕਹਿੰਦਾ ਚਾਹੇ ਜਜ਼ਬਾਤ ਨੇ ਸਾਡੇ ਨੌਜਵਾਨਾਂ ਦੇ, ਪਰ ਲੀਡਰ ਦੀ ਮੰਨ ਕੇ ਤਾਂ ਜਾਣ। ਜਿਹੜੀ ਲੀਡਰ ਕੁਛ ਕਹਿੰਦਾ, ਲੀਡਰ ਕਹਿੰਦਾ ਤੁਸੀਂ ਮੇਰੀ ਸਹੁੰ ਖਾਓ, ਹੋਰ ਲੀਡਰ ਕੀ ਕਹਿ ਸਕਦਾ ਹੈਗਾ? ਪਰ ਫਿਰ ਮੋਰਚਾ ਵੇਚ ਕੇ ਆਏ ਹੋ। ਕਿਉਂ ਵੇਚ ਕੇ ਆਏ? ਮੈਂ ਤਾਂ ਮੰਗਾ ਜਿੱਤ ਕੇ। ਜਿਹੜੀਆਂ ਗੱਲਾਂ ਆਈਆਂ ਸਾਹਮਣੇ ਕਿ ਇੱਕ ਪੈਗ ਵੀ ਖੜਕਦੇ ਰਹੇ ਨੇ ਉੱਥੇ, 3000 ਕਰੋੜ ਚ ਮੋਰਚਾ ਵੀ ਵੇਚਤਾ, ਇਹ ਗੱਲ ਕਿਹਨੇ ਕਹੀ? 3000 ਕਰੋੜ ਸਾਨੂੰ ਤਾਂ ਨਹੀਂ ਪਤਾ, ਅਸੀਂ ਤਾਂ ਗੱਲਾਂ ਸੁਣਦੇ ਹਾਂ, ਸਾਨੂੰ ਤਾਂ ਨਹੀਂ ਪਤਾ ਕਿਹਨੇ ਕਹੀ। ਢਿੱਲੋਂ ਮੁਕਰਨਾ ਗੱਲ ਅੰਮ੍ਰਿਤਧਾਰੀ ਬੰਦਿਆਂ ਤੋਂ ਮੇਰਾ ਖਿਆਲ ਹੈ। ਕਿਸੇ ਤੂੰ ਨਸ਼ੇ ਦੀ ਨਹੀਂ ਲੱਗਦਾ, ਚਾਹ ਤੱਕ ਨਹੀਂ ਪੀਂਦਾ, ਮੈਨੂੰ ਇੰਨਾ ਵੀ ਪਤਾ ਹੈਗਾ, ਠੀਕ ਹੈ। ਪਰ ਕੀ ਨੇ ਕਹੀ ਤੈਨੂੰ ਕਹਿਣੀ ਬੁਆ ਪ੍ਰੈਸ ਮੋਰੇ ਇੱਥੇ ਗੱਲ ਹੋ ਵੀ ਕੀ ਨੇ ਕਹੀ 3000 ਕਰੋੜ? ਨਹੀਂ ਮੈਂ ਖੜ ਰਿਹਾ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਅਸੀਂ ਤਾਂ ਤੁਹਾਨੂੰ ਪੁੱਛ ਰਹੇ ਹਾਂ ਵੀ ਕੀ ਮੋਰਚਾ ਵੇਚ ਕੇ ਆਏ ਹੋ? ਅਸੀਂ ਤਾਂ ਸਵਾਲ ਕਰਿਆ, ਤੁਸੀਂ ਆਪ ਹੀ ਕਹਿ ਰਹੇ ਹੋ ਜਿਹੜਾ ਮਰਜ਼ੀ ਸਵਾਲ ਕਰੋ। ਮੈਂ ਕਹਿਤਾ ਵੀ ਨਹੀਂ ਅਸੀਂ ਵੇਚ ਕੇ, ਤੁਸੀਂ ਕਿਹਾ ਵੀ ਜਿਹੜੇ ਪੈਗ ਖੜਕਣ ਦੀ ਗੱਲ ਕਰਦੇ, ਜਿਹੜੀ ਪੈਗ ਦੀ, ਮੇਰੀ ਗੱਲ ਤਾਂ ਸੁਣੋ, ਜਿਹੜੀ ਪੈਗ ਦੀ ਗੱਲ ਚੱਲੀ ਤੇ ਮੈਨੂੰ ਗਾਹਾਂ ਨਹੀਂ ਖੜ ਜਾ। ਪਹਿਲਾਂ ਇਸੇ ਗੱਲ ਤੇ ਆ ਜਾ ਢਿੱਲੋਂ ਵੀ ਤੁਸੀਂ ਕਿਹਾ ਵੀ ਲੋਕ ਕਹਿੰਦੇ ਨੇ 3000 ਕਰੋੜ ਰੁਪਏ। ਨਹੀਂ, ਲੋਕ ਨਹੀਂ, ਤੁਹਾਡੇ ਆਗੂ ਹੀ ਕਹਿੰਦੇ ਨੇ। ਕਿਹੜਾ ਨਾਂ ਲਈ ਮਾੜਾ ਨਾਂ ਲੈ ਦੇ। ਨਹੀਂ, ਅਸੀਂ ਕਿਉਂ ਨਾ ਲਈਏ? ਤੁਹਾਨੂੰ ਵੀ ਤੁਹਾਨੂੰ ਪਤਾ ਨਹੀਂ ਵੀ ਕਿਹੜੇ ਆਗੂ ਨੇ। ਫਿਰ ਮੈਂ ਤਾਂ ਸਾਡੇ ਨੇ ਕਿਸੇ ਨੇ ਕਿਹਾ ਨਹੀਂ। ਮੈਂ ਫਿਰ ਜਿਹੜਾ ਪੈਗ ਦੀ ਗੱਲ ਚੱਲਦੀ ਆ ਵੀ ਪੈਗ ਖੜਕਦੇ ਰਹੇ ਨੇ, ਉਹ ਗੱਲ ਦੱਸੋ ਕਿੰਨੀ ਕੁ ਜਾਇਜ਼ ਆ? ਤੁਸੀਂ ਮਗਰਲੀ ਗੱਲ ਤੋਂ ਕੋਈ ਭੱਜ। ਮੈਂ ਤਾਂ ਤੁਸੀਂ ਦੱਸੋ ਵੀ 3000 ਕਰੋੜ ਰੁਪਇਆ ਕਿਹੜੇ ਕਿਹਨੇ ਕਿਹਾ? ਬਸ ਕਿਹੜਾ ਕਹਿੰਦੇ ਢਿੱਲੋਂ ਲੱਜਤ ਆ ਜੂ ਗੱਲ ਦੀ। ਨਹੀਂ, ਅਸੀਂ ਕਿਉਂ ਕਹੀਏ? ਅਸੀਂ ਕਿਉਂ ਕਹੀਏ? ਤੁਹਾਡੇ ਆਗੂ ਫਿਰ ਕਿਸੇ ਨੇ ਕਹੀ ਨਹੀਂ, ਤੁਸੀਂ ਕਹੀ ਨਹੀਂ ਕਿਸੇ ਨੇ ਵੀ 3000 ਕਰੋੜ ਵਾਲੀ ਗੱਲ ਨੂੰ ਛੱਡ ਕੇ ਜੇਕਰ ਤੁਸੀਂ ਗੱਲ ਕਰਦੇ ਹੋ ਜਿਹੜੀ ਪੈਗ ਵਾਲੀ ਗੱਲ ਆ, ਉਹ ਵੀ ਤਾਂ ਹੋਈ ਆ। ਨਹੀਂ, ਮੇਰੀ ਗੱਲ ਫਿਰ ਤਾਂ ਮੈਂ ਤਾਂ ਕਹਿੰਦਾ ਕਿਸੇ ਨੇ ਕਹੀ ਨਹੀਂ, ਚਿੱਠੀਆਂ ਵੀ ਵਾਇਰਲ ਹੋਈਆਂ, ਕਿਸੇ ਨੇ ਕਹੀ ਨਹੀਂ। ਮੈਂ ਤੂੰ ਜਦੋਂ ਜਾਂ ਤਾਂ ਉਹਦਾ ਨਾਂ ਲੈ ਦੇ ਫਿਰ ਮੈਂ ਮੰਨ ਜੂ, ਠੀਕ ਹੈ ਨਾ ਗੱਲ। ਹੁਣ ਆ ਗਈ ਗਾਹਾਂ ਪੈਗ ਦੀ ਗੱਲ, ਆ ਗਈ ਸਰ। ਐਦੂ ਮੂਰਖਤਾਈ ਕੀ ਹੋਊਗੀ? ਮੰਤਰੀ ਦੀ ਘਰ ਵਾਲੀ ਮਤਲਬ ਉਹ ਕਰ ਦੂਗੀ ਇਹ ਸਾਰੇ ਬੇਸਮਝੀ ਦੀਆਂ ਗੱਲਾਂ। ਚਿੱਠੀਆਂ ਵੀ ਵਾਇਰਲ ਹੋਈਆਂ ਨਾ, ਕੋਈ ਵਾਰ ਨਹੀਂ ਹੋਇਆ, ਕੁਛ ਨਹੀਂ ਹੋਇਆ। ਰਾਤ ਨੂੰ 12 ਵਜੇ ਮੀਟਿੰਗਾਂ ਹੁੰਦੀਆਂ ਰਹੀਆਂ। ਮੀਟਿੰਗਾਂ ਤਾਂ ਦਿਨੇ ਵੀ, ਰਾਤ ਨੂੰ ਸਾਡੀਆਂ ਆਪਦੀਆਂ ਮੀਟਿੰਗਾਂ ਹੁੰਦੀਆਂ ਦੀਆਂ, ਹੋਰ ਤਾਂ ਕਿਸੇ ਨਾਲ ਨਹੀਂ ਹੁੰਦੀਆਂ ਦੀਆਂ। ਮਤਲਬ ਆਪ ਅਸੀਂ ਕਰ ਲੈਂਦੀ, ਜਿਹੜੀਆਂ ਜਥੇਬੰਦੀ ਆਪ ਚ ਵਿਚਾਰ ਰੱਖਦੇ ਸੀ, ਰਾਤ ਨੂੰ ਵੀ ਕਰ ਲੈਂਦੇ, ਦਿਨੇ ਵੀ ਕਰ ਲੈਂਦੇ, ਉਹ ਦਿੱਕਤ ਨਹੀਂ। ਹੋਰ ਕੋਈ ਮੀਟਿੰਗਾਂ ਤਾਂ ਹੁਣ 12 ਦਿਨਾਂ ਹੋਈਆਂ ਹੀ ਹੋਈਆਂ ਨੇ। ਸ਼ਾਹ ਨਾਲ ਵੀ ਮੀਟਿੰਗ ਹੋਈ ਹੈ। ਇੱਕ ਨਾ ਤੁਸੀਂ ਮੇਰੀ ਗੱਲ ਭੱਜੋ। ਮੈਂ ਕਹਿਣਾ ਜੇ ਕਿਸੇ ਲੀਡਰ ਨੇ ਕੋਈ ਗੱਲਬਾਤ ਕਰ ਵੀ ਲਈ, ਰੂਦੂ ਨੂੰ ਭਾਵੇਂ ਨਾ ਪਤਾ ਹੋਈ ਗੱਲ ਦਾ, ਉਹ ਮਾੜੀ ਨਹੀਂ ਹੁੰਦੀ। ਉਹ ਕੋਈ ਪਾਪ ਕਰਨ ਨਹੀਂ ਗਿਆ, ਉਹ ਇੱਕ ਮੋਰਚੇ ਨੂੰ ਨਿਮੇੜਨ ਵਾਸਤੇ, ਜਿੱਤਣ ਵਾਸਤੇ ਪਾਕਿਸਤਾਨ ਦੀ ਤੇ ਭਾਰਤ ਦੀ ਜੰਗ ਲੱਗ ਗਈ। ਪਰ ਮੀਟਿੰਗਾਂ ਤਾਂ ਫੇਰ ਵੀ ਹੁੰਦੀਆਂ। ਕੋਈ ਕਹੇ ਤੁਸੀਂ ਮੀਟਿੰਗਾਂ ਕਿਉਂ ਕਰਦੇ ਹੋ? ਜੰਗ ਲੱਗੀ ਹੈ। ਜੰਗ ਨੂੰ ਮਿਟਾਉਣ ਵਾਸਤੇ ਮੀਟਿੰਗਾਂ ਹੁੰਦੀਆਂ। ਜੇ ਕਿਸੇ ਸਾਡੇ ਲੀਡਰ ਨੇ ਕੋਈ ਮਤਲਬ ਸਵਾਲ ਤਾਂ ਇਹ ਖੜਾ ਹੁੰਦਾ ਨਾ ਵੀ ਇਸ ਅੰਦੋਲਨ ਦੇ ਵਿੱਚ ਤੁਸੀਂ ਕਿਹਾ ਕਿ ਬਹੁਤ ਫਰਕ ਆ, ਦਿਨ ਰਾਤ ਦਾ ਫਰਕ ਕਹਿ ਰਹੇ ਹੋ। ਲੜਾਈ ਤਾਂ ਉਸੇ MSP ਦੀ ਲੜ ਰਹੇ ਆ ਨਾ, ਲੜਾਈ ਤਾਂ ਉਸੇ
ਜਿਹੜਾ ਤੁਸੀਂ ਕਹਿ ਰਹੇ ਹੋ ਬਿਜਲੀ ਐਕਟ ਦੀ ਲੜ ਰਹੇ ਆ ਨਾ, ਢਿੱਲੋਂ ਮੇਰੀ ਗੱਲ ਤਾਂ ਸੁਣ, ਮੰਗਾ ਤੁਸੀਂ ਕਿਹੜੀ ਲੜਾਈ ਤੇ ਮਹਾਪੰਚਾਇਤ ਕਰ ਰਹੇ ਹੋ? ਚਲੋ ਇਹ ਦੱਸ ਦਿਓ ਤੁਸੀਂ ਕਿਹੜੀ ਲੜਾਈ ਤੇ ਮਹਾਪੰਚਾਇਤ ਕਰ ਰਹੇ ਹੋ? ਉਹੀ ਮੰਗਾ ਜਿਹੜੀ ਸਾਮੀਆਂ, ਜਿੰਨੀਆਂ ਮੰਗਾ ਡੱਲੇਵਾਲ ਸਾਹਿਬ ਲੈ ਕੇ ਗਿਆ ਉਨੀਆਂ ਮੰਗਾ ਸਾਡੇ ਕੋਲ ਨੇ, ਉਹੀ ਸਾਮੀਆਂ। ਦੋ ਫਾੜ ਨਹੀਂ ਹੋ ਰਹੇ? ਕੌਣ ਕਰਦਾ ਦਫਾੜ? ਅਸੀਂ ਤਾਂ ਹੱਥ ਬੰਨ੍ਹਣ ਨੂੰ ਤਿਆਰ ਆ ਵੀ ਯਾਰ ਏਕਤਾ ਕਰ ਲਓ, ਆ ਜਾਓ ਮਤ ਏਕਤਾ ਕਰ ਲਈਏ। ਹੁਣ ਜਿਹੜੇ ਮੰਨ ਨਹੀਂ ਰਹੇ, ਜਿਹੜੇ ਹੱਥ ਖੜੇ ਕਰਾ ਰਹੇ ਨੇ ਰਾਜਨੀਤਿਕ ਲੋਕ, ਲਿਜਾਣੇ ਕਿ ਨਹੀਂ ਲਿਜਾਣੇ ਸਮਝ ਲੈ, ਜਿਹੜੇ 3-3 ਹਜ਼ਾਰ ਕਰੋੜ ਰੁਪਏ ਦਾ ਦੋਸ਼ ਲਾਉਂਦੇ ਨੇ, ਜਿਹੜੇ ਰਾਜੇਵਾਲ ਨੂੰ ਸਟੇਜ ਤੋਂ ਕਹਿੰਦੇ ਨੇ ਵੀ ਇਹ ਤਾਂ ਗਦਾਰ ਹੈ, ਐਸੇ ਸਟੇਜ ਤੋਂ ਜਿਹੜੀ ਚੱਲ ਰਹੀ ਉੱਥੇ ਸਮਝ ਲੈ। ਇੱਕ ਨੇ ਸਟੇਜ ਤੋਂ ਸੀਨੀਅਰ ਲੀਡਰ ਲੀਡਰ ਨੇ ਬੋਲਿਆ ਟਕੈਤ ਤਾਂ ਅੰਦੋਲਨ ਨੂੰ ਵੇਚ ਦਿੰਦਾ ਹੈ। ਕਿਹੜਾ ਅੰਦੋਲਨ ਵੇਚਤਾ ਟਕੈਤ ਨੇ? ਕਿਹੜੀ ਰਾਜੇਵਾਲ ਨੇ ਗਦਾਰੀ ਕਰ ਲਈ? ਮਤਲਬ ਮੈਂ ਪੁੱਛਣਾ ਚਾਹੁੰਦਾ ਉਹਨਾਂ ਨੂੰ, ਸਾਰੀ ਜ਼ਿੰਦਗੀ ਲਾਈ ਆ ਉਹਨਾਂ ਨੇ ਮਤਲਬ ਅੰਦੋਲਨ ਦੇ ਵਿੱਚ। ਤੇ ਫਿਰ ਉਦੋਂ ਨੌਜਵਾਨਾਂ ਨੇ ਕਿਹੜੀ ਗਦਾਰੀ ਕਰ ਲਈ ਸੀ ਜਦੋਂ ਤੁਸੀਂ ਸਟੇਜ ਤੋਂ ਕਿਹਾ? ਨੌਜਵਾਨਾਂ ਨੂੰ ਨਹੀਂ ਕਿਹਾ, 3-4 ਬੰਦਿਆਂ ਨੂੰ ਕਿਹਾ, 3-4 ਬੰਦਿਆਂ ਨੂੰ ਕਿਹਾ। 27 ਜਨਵਰੀ 2021 ਨਹੀਂ ਖੜੇ ਢਿੱਲੋਂ ਸਾਹਿਬ, ਕਿਹੜੇ ਬੰਦਿਆਂ ਨੂੰ ਕਿਹਾ? ਗੱਲ ਮੇਰੇ ਕਿਉਂ ਨਾ ਮੈਂ ਨਾ ਦੁਬਾਰੇ ਬਦਲ ਕੇ ਮੈਂ ਕਿਉਂ ਛੇੜਾਂ? ਅਸੀਂ ਕੁਝ ਬੰਦਿਆਂ ਨੂੰ ਕਿਹਾ, ਗਿਣਤੀ ਦੇ ਬੰਦਿਆਂ ਨੂੰ ਜਿਹੜਿਆਂ ਨੇ ਗਵਾਹੀ ਕਰੀ, ਉਦੋਂ ਦੂਜੇ ਨੂੰ ਕਿਸੇ ਨੂੰ ਕੁਝ। ਉਹਨਾਂ ਨੇ ਗਦਾਰੀ ਕਿਹੜੀ ਕਰੀ ਸੀ? ਚਲੋ ਮੈਂ ਬਸ ਜਿਹੜੀ ਮੈਂ ਗੱਲ ਜਨਵਰੀ 2021 ਦੀ ਗੱਲ ਯਾਦ ਆ? ਹਾਂ, ਜਦੋਂ ਪੰਨੂ ਪੰਧੇਰ ਦੀ ਸਟੇਜ ਤੇ ਗੋਲੇ ਸੁੱਟੇ ਜਾ ਰਹੇ ਸੀ, ਬੀਬੀਆਂ ਨੂੰ ਚੁੱਕਿਆ ਜਾ ਰਿਹਾ ਸੀ, ਰਣਜੀਤ ਸਿੰਘ ਦੇ ਕੇਸ ਖਿੱਚੇ ਜਾ ਰਹੇ ਸੀ, ਯਾਦ ਆ ਉਹ ਸਾਰਾ? ਯਾਦ ਆ। ਉਦੋਂ ਕਿਉਂ ਨਹੀਂ ਏਕਤਾ ਦੀ ਗੱਲ ਹੋਈ? 20 ਦਿਨ ਮਗਰੋਂ ਜਾਂਦਾ ਪੰਧੇਰ ਸਾਥੋਂ, ਸਾਨੂੰ ਤਾਂ ਉੱਥੇ ਰੋਕ ਲਿਆ। ਢਿੱਲੋਂ ਸਾਹਿਬ ਆਪ ਹੀ ਜਵਾਬ ਦੇ ਦੇ, ਪੰਧੇਰ ਨੂੰ ਸਾਥੋਂ ਮੂਹਰੇ ਕਿਵੇਂ ਬਾਹਤਾ ਜਾ ਗਾਹਲੀ ਗੱਲ ਤਾਂ ਫੇਰ ਕਰ ਲਾਂਗੇ ਆਪਾਂ। ਬਸ ਜਿਵੇਂ ਗਰਾਹਾਂ ਮਗਰ ਰੋਕਿਆ ਸੀ, ਪੰਧੇਰ ਨੂੰ ਸਾਡੇ ਮਗਰਲੇ ਪਾਸੇ ਕਿਉਂ ਨਾ ਰੋਕਿਆ? ਪ੍ਰਸ਼ਾਸਨ ਨੇ, ਸਰਕਾਰ ਨੇ, ਕਿੱਥੇ ਗੜਬੜਾ? ਤੁਸੀਂ ਕੀ ਮੰਨਦੇ? ਮੈਂ ਕਾਨੂੰਨ ਕੁਛ ਕਹਿਣ ਦੀ ਲੋੜ ਨਹੀਂ। ਇਸੇ ਕਰਕੇ ਤੁਹਾਡੇ ਕੋਲ ਆਏ ਨਾ ਇਹ ਗੱਲਾਂ ਦੇ ਜਵਾਬ। ਤੁਸੀਂ ਕੀ ਮੰਨਦੇ ਹੋ? ਮੈਂ ਤੁਹਾਨੂੰ ਪੁੱਛਣਾ ਚਾਹਣਾ, ਗਰਾਹਾਂ ਨੂੰ ਐਡੀ ਵੱਡੀ ਜਥੇਬੰਦੀ ਗਰਾਹਾਂ ਨੂੰ ਮਗਰ ਰੋਕ ਲਿਆ, ਸਾਡੀ ਸਟੇਜ ਤੇ ਕਰਾਉਣ ਨਹੀਂ ਦਿੱਤਾ, ਠੀਕ ਹੈ ਨਾ ਗੱਲ? ਰੋਕਿਆ ਕਿਹਨੇ ਆ? ਪ੍ਰਸ਼ਾਸਨ ਨੇ ਵੀ ਇਦੋਂ ਗਾਹਾਂ ਚੱਲ, ਉਹਨਾਂ ਨੇ ਸਿਆਣ ਸੋਚ ਹੀ ਬੁੱਝ ਲਿਆ ਵੀ ਅਸੀਂ ਗਾਹਾਂ ਜਾਣਾ ਨਹੀਂ, ਮਗਰ ਬਹਿ ਗਏ ਸਾਥੋਂ, ਠੀਕ ਹੈ। ਇਹ ਸਾਥੋਂ ਮਗਰਲੇ ਪਾਸੇ ਕਿਉਂ ਨਾ ਬੈਠਾ ਗਾਹਾਂ? ਕਿਉਂਕਿ ਕਾਰਨ ਕੀ ਹੈ? ਇਸੇ ਕਰਕੇ ਤੁਹਾਡੇ ਕੋਲ ਆਏ ਅੱਜ ਵੀ ਤੁਸੀਂ ਜਵਾਬ ਇਹ ਤਾਂ ਫਿਰ ਪੰਧੇਰ ਹੀ ਦੱਸ ਸਕਦਾ ਵੀ ਉਹ ਕਿਉਂ ਗਾਹਾਂ ਕਿਵੇਂ ਵਗ ਗਿਆ। ਹੁਣ ਜਦੋਂ ਮੱਚਦੀ ਅੱਗ 'ਚ ਅਸੀਂ ਜਾਵਾਂਗੇ ਗਾਹਾਂ ਟੱਪ ਕੇ ਇੱਕ ਵੱਡੀ ਸਟੇਜ ਤੋਂ, ਫਿਰ ਤਾਂ ਹਮਲਾ ਵੀ ਹੋ ਸਕਦਾ ਹੈ। ਉਹਦੀ ਮਦਦ ਕਰਨਾ ਤਾਂ ਉਹ ਲਿਜਾਣ ਵਾਲੇ ਤੁਹਾਡਾ ਧਰਮ ਨਹੀਂ ਸੀ ਉਹਦੀ ਮਦਦ ਕਰਨਾ। ਕਰੀਏ ਬਾਕੀ ਬਸ ਥੋੜਾ ਜਿਹਾ ਇੱਕ ਬਚਤ ਰੱਖੀ ਸੀ ਵੀ ਉਹ 5-4 ਹਜ਼ਾਰ ਬੰਦਾ ਉਹ ਆ ਗਿਆ ਉਧਰੋਂ, 5000 ਸਾਡਾ ਮੁੰਡਾ ਵਗ ਜੇ, ਵੱਡਾ ਜਾਨੀ ਨੁਕਸਾਨ ਹੋ ਜੇ, ਵੀ ਤਰੀਕੇ ਨਾਲ ਰੋਕਿਆ ਜਾਵੇ ਉਹਨਾਂ ਨੂੰ। ਆਪ 'ਚ ਉਹ ਤਾਂ ਚਾਹੁੰਦੇ ਸੀ ਵੀ ਲੜਾਈ ਹੋ ਜੇ, ਸਾਡੇ RRS ਦੇ 5-7 ਬੰਦੇ ਮਾਰ ਦੇਣ, ਪੁਲਿਸ ਦੇ ਮਾਰ ਦੇਣ, ਉਦੋਂ ਬਾਅਦ ਅਸੀਂ ਮੋਰਚਾ ਚੁਕਾ ਦਈਏ। ਉਹੀ ਤਾਂ ਕਰਾਉਣਾ ਚਾਹੁੰਦੇ ਸੀਗੇ, ਉਹਨੂੰ ਅਸੀਂ ਰੋਕ ਲਿਆ। ਸਾਡੇ ਜਿਹੜੇ ਨੌਜਵਾਨ ਖੜ ਜਾਓ ਵੀ ਸਿਆਣੇ ਬੰਦੇ ਜਾਣਗੇ, ਜਾ ਕੇ ਗੱਲ ਕਰਨਗੇ, ਤੁਸੀਂ ਨਹੀਂ ਜਾਣਾ ਕਿਸੇ ਨੇ, ਰੋਕਿਆ ਉਹਨੂੰ। ਜੇ ਕਿਤੇ ਅਸੀਂ ਉੱਥੇ ਸਟੇਜ ਤੇ ਖੁੱਲ੍ਹ ਦੇ ਦਿੰਦੇ, ਉੱਥੇ ਵੱਡਾ ਦਿਖਾਂਤ ਹੋ ਜਾਂਦਾ, ਮਤਲਬ ਸਾਰਾ ਅੰਦੋਲਨ ਉਹਦੀ ਪੱਟਿਆ ਜਾਂਦਾ। ਉਹ ਉਦੋਂ ਤਾਂ ਨਹੀਂ ਹੋਇਆ, ਜਾਂ ਇਹ ਮਗਰੋਂ ਹੋਇਆ ਸੀ ਨਾ, ਇਹ ਤਾਂ ਜਿਹੜਾ ਹਮਲਾ ਤਾਂ ਹੋਇਆ ਬਾਅਦ 'ਚ ਹੋਇਆ ਸੀਗਾ। ਜਿਹੜਾ 26 ਨੂੰ ਮਤਲਬ ਹੋਇਆ, ਉਹ ਕੁਛ ਸ਼ਰਾਰਤੀ ਅਨਸਰ ਲੱਗੇ ਹੋਏ ਤੇ ਮੂਹਰੇ ਉਹਨਾਂ ਨੇ ਕਰਾਤਾ। ਸ਼ਰਾਰਤੀ ਅਨਸਰ ਕਿਵੇਂ ਮੂਹਰੇ ਲੱਗ ਗਏ? ਉਹ ਤਾਂ ਕਹਿੰਦੇ ਨੇ ਵੀ ਸਾਡੇ ਆਗੂ ਸਰਕਾਰ ਸਾਰਾ ਕੁਝ ਫਿੱਟ ਕਰ ਦਿੰਦੀ ਆ, ਵੱਡੀਆਂ ਗੱਲਾਂ ਫਿੱਟ ਕਰ ਦਿੰਦੀ ਆ ਸਰਕਾਰ। ਉਹ ਫੌਜਾਂ ਦੇ ਵਿੱਚ ਬੰਦੇ ਭਰਤੀ ਕਰ ਦਿੰਦੀ ਆ, ਬੱਚਾ ਲਾਉਂਦੀ ਆ। ਜਨਰਲ ਉਸੇ ਸਟੇਟਮੈਂਟ ਤੇ ਜੋ ਪਹਿਲਾਂ ਸੀ। ਕਿਵੇਂ? ਅੱਜ ਵੀ ਉਸੇ ਸਟੇਟਮੈਂਟ ਤੇ ਜੋ ਪਹਿਲਾਂ ਸੀ 2.5 ਸਾਲ 2.5 ਸਾਲ ਕੀ ਮਤਲਬ ਮੈਂ ਤੁਹਾਨੂੰ ਕਹੀ ਤੀ ਗੱਲ। ਰਹਿੰਦੀ ਦੁਨੀਆ ਤੱਕ ਕੀ ਇਸੇ ਸਟੇਟਮੈਂਟ ਤੇ ਰਹੋਗੇ ਜਿੰਨਾ ਚਿਰ ਜਾਵਾਂਗੇ। ਅੱਜ ਵੀ ਦੀਪ ਸਿੱਧੂ ਕੁਛ ਨਹੀਂ ਤੁਹਾਡੇ ਲਈ? ਮੈਂ ਕਿਉਂ ਨਾ ਲਵਾਂ ਕਿਸੇ ਦਾ ਮਤਲਬ, ਮੈਂ ਕਿਉਂ ਕਹੂੰਗਾ ਮਤਲਬ। ਇੱਥੇ ਮੇਰੇ ਸਵਾਲ ਕਰਤਾ ਚੰਡੀਗੜ੍ਹ ਪੱਤਰਕਾਰ ਨੇ, ਕਹਿੰਦੇ ਪ੍ਰਧਾਨ ਜੀ ਨੌਜਵਾਨ ਨਹੀਂ ਆਏ। ਮੈਂ ਕਿਹਾ ਨੌਜਵਾਨ ਤਾਂ ਆਏ ਨੇ, ਸ਼ਰਾਰਤੀ ਨਹੀਂ ਆਏ। ਨੌਜਵਾਨ ਤਾਂ ਆਏ ਨੇ। ਸ਼ਰਾਰਤੀ ਕਿਹਨੂੰ ਕਹਿੰਦੇ ਹੋ ਯਾਰ? ਮਤਲਬ ਤੂੰ ਨਹੀਂ ਮੈਨੂੰ 3000 ਦਾ ਜਵਾਬ ਦਿੱਤਾ, ਸਵਾਲ ਤਾਂ ਮੈਂ ਕਿਉਂ ਦੂੰ? ਤੂੰ ਆ ਕੇ 9 ਲੈ ਦੂੰ, ਤੂੰ 3000 ਦਾ 9 ਲੈ ਦੇ, ਮੈਂ ਲੈ ਦੂੰਗਾ, ਲੈ ਜੂ ਸੱਚੀ ਲੈ, ਕੁਛ ਹੋ ਜੇ ਵੀ ਇਹ ਬੰਦੇ ਨੇ ਕਿਹਾ, ਕਹਿ ਦੇ ਵੀ ਇਹ ਬੰਦੇ ਨੇ ਕਿਹਾ 3000, ਮੈਂ ਨਾ ਲਾਉਂਦੀ ਫਿਰ ਸਾਰਿਆਂ ਦਾ ਜਿਹੜੇ ਪਹਿਲਾਂ ਲੈ ਨੇ। ਹਾਂ ਕਰ ਲੈ, ਦੇਖ ਨਹੀਂ 3000 ਵਾਲਾ ਤਾਂ ਤੁਹਾਡਾ ਬੰਦਾ ਹੀ ਆ। ਦੇਖੋ ਫਿਰ ਮੈਂ ਕਿਉਂ ਨਾ ਲਊਂਗਾ? ਮੈਂ ਸ਼ਰਾਰਤੀ ਕਹਤਾ ਉਹਨਾਂ ਨੂੰ ਜਿਹੜੇ ਗੜਬੜ ਕਰੀਏ, ਮੈਂ ਨਾ ਕਿਉਂ ਲਊਂਗਾ? ਜਿਨ੍ਹਾਂ ਨੇ 26 ਜਨਵਰੀ ਨੂੰ ਕਰੀ ਹੈ। ਹਾਂ ਜਿਹੜੇ 26 ਜਨਵਰੀ ਕਰੀ, ਬਸ ਉਨੀ ਗੱਲ ਮੈਂ ਕਹੀ ਤੀ। ਮੈਨੂੰ ਮੈਂ ਕਿਉਂ ਨਾ ਲਊ? ਨਾ ਪਹਿਲਾਂ ਲੈਣਾ ਹੋਣਾ ਜੀ। ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਇਹ ਗੱਲਬਾਤ ਸੀ ਉਹ ਰੁਲਦੂ ਸਿੰਘ ਮਾਨਸਾ ਦੇ ਨਾਲ ਕਰ ਰਹੇ ਸੀ। ਤਾਂ ਇਹ ਗੱਲਬਾਤ
ਕਿਸਾਨ ਅੰਦੋਲਨ ਨੂੰ ਲੈ ਕੇ ਹੋਈ ਆ, ਬੇਸ਼ੱਕ ਉਹ 2020 ਦਾ ਕਿਸਾਨ ਅੰਦੋਲਨ ਹੋਵੇ ਤੇ ਬੇਸ਼ੱਕ ਉਹ 2024 ਦਾ ਕਿਸਾਨ ਅੰਦੋਲਨ ਹੋਵੇ, ਪਰ ਅੰਦੋਲਨ ਦੇ ਵਿੱਚੋਂ ਨਿਕਲਿਆ ਕੀ ਕੁਝ ਆ ਉਹ ਤਾਂ ਵਕਤ ਦੱਸੇਗਾ ਜਾਂ ਤੁਹਾਡੇ ਕਮੈਂਟ ਦੱਸਣਗੇ ਕਿ ਰੁਲਦੂ ਸਿੰਘ ਮਾਨਸਾ ਦੇ ਨਾਲ ਜੋ ਗੱਲਾਂ ਹੋਈਆਂ ਨੇ ਉਹ ਕਿੰਨੀਆਂ ਕੁ ਸਹੀ ਹੋਈਆਂ ਨੇ ਤੇ ਕਿੰਨੀਆਂ ਕੁ ਗਲਤ ਹੋਈਆਂ ਨੇ। ਤਾਂ ਸੋ ਮੈਂ ਤੁਹਾਡੇ ਰੂਬਰੂ ਇਹ ਇੱਕ ਮੁਲਾਕਾਤ ਲੈ ਕੇ ਹੋਇਆ ਸੀ, ਤਾਂ ਇਸ ਤੋਂ ਬਾਅਦ ਲਗਾਤਾਰ ਜਿਹੜੀਆਂ ਮੁਲਾਕਾਤਾਂ ਨੇ ਉਹ ਲੈ ਕੇ ਹਾਜ਼ਰ ਹੁੰਦਾ ਰਹਾਂਗਾ। ਰੁਲਦੂ ਸਿੰਘ ਜੀ ਕੁਛ ਹੋਰ ਤਾਂ ਨਹੀਂ ਕਹਿਣਾ? ਖਾਲਸਾ ਬਹੁਤ ਕੁਝ ਕਹਿ ਲਿਆ ਜੀ। ਤਾਂ ਰੁਲਦੂ ਸਿੰਘ ਜੀ ਵੀ ਫਤਿਹ ਬੁਲਾ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਅਜਿਹੀਆਂ ਮੁਲਾਕਾਤਾਂ ਹੁੰਦੀਆਂ ਰਹਿਣੀਆਂ ਨੇ। ਸ਼ੁਰੂਆਤ ਇੱਥੋਂ ਕਰ ਲਈਏ ਕਿ ਪਹਿਲਾਂ ਵਾਲੇ ਅੰਦੋਲਨ ਤੇ ਹੁਣ ਵਾਲੇ ਅੰਦੋਲਨ ਦੇ ਵਿੱਚ ਫਰਕ ਕਿੰਨਾ ਕੁ ਮੰਨਦੇ ਹੋ? ਹੁਣ ਕਿੱਥੇ 32 ਕਿੱਥੇ 4। ਫਿਰ ਇਹਨਾਂ ਨੇ ਬਿਆਨ ਦਿੱਤਾ ਵੱਡੀ ਪੱਧਰ ਵੀ 17 ਜਥੇਬੰਦੀਆਂ, 17 ਪੰਜਾਬ 'ਚ ਨਹੀਂ ਹੈਗੀਆਂ, ਕਿੱਥੇ 17 ਕਿੱਥੇ 400। ਇਹ 3-4 ਗੱਲਾਂ ਦਾ ਫਰਕ ਹੈ। ਪਰ ਇਕੱਠ ਤਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਲੱਗ ਰਿਹਾ ਉੱਥੇ। ਐਤਕੀ ਇਕੱਠ ਮੇਰੇ ਹਿਸਾਬ ਤੋਂ ਉਹ ਵੱਧ ਤੋਂ ਵੱਧ 15,000, ਘੱਟ ਤੋਂ ਘੱਟ 10,000 ਇਦੋਂ ਵੱਧ। ਇਸ ਵਾਰ ਕਿਉਂ ਇੰਨੇ ਭੁਲੇਖੇ ਪੈ ਰਹੇ ਨੇ ਕਿ ਅਸੀਂ ਸਾਡੇ ਤੋਂ ਬਿਨਾਂ ਅੰਦੋਲਨ ਹੀ ਨਹੀਂ ਜਿੱਤਿਆ ਜਾਣਾ, ਸਾਡੇ ਤੋਂ ਬਿਨਾਂ ਦਿੱਲੀ ਨਹੀਂ ਪਹੁੰਚ ਸਕੇ, ਜਾਂ ਸਾਡੇ ਤੋਂ ਬਿਨਾਂ ਸਰਕਾਰ ਦੇ ਨਾਲ ਪੰਗੇ ਹੀ ਨਹੀਂ ਲਿਆ ਗਿਆ? ਕਿਸਾਨ ਦੇ ਉੱਪਰ ਬੁਲਟ ਦਾਗੀਆਂ ਜਾ ਰਹੀਆਂ ਨੇ। ਇੱਕ ਸਵਾਲ ਜਿਹੜਾ ਕਿ ਕਾਫੀ ਵਾਇਰਲ ਹੋ ਰਿਹਾ, ਇੱਕ ਕੁੜੀ ਨੇ ਪੁੱਛਿਆ ਸੀਗਾ ਸਵਾਲ, ਉਹ ਕਹਿੰਦੀ ਕਿ ਕੀ ਕਿਸਾਨ ਆਗੂਆਂ ਦੀ ਇਸ ਵਾਰ ਹੈਂਕੜਬਾਜ਼ੀ ਸਮਝੀਏ? ਹੈਂਕੜਬਾਜ਼ੀ ਕਿਸੇ 'ਚ ਨਹੀਂ। ਮੇਰੀ ਗੱਲ ਸੁਣੋ, ਇੱਕ ਫੋਰਨ ਤਾਂ ਪਹਿਲੇ ਸਾਡੇ ਚੱਲਦਾ। ਕੀ ਮੰਨਦੇ ਹੋ ਵੀ ਤੁਸੀਂ ਉਹ ਅੰਦੋਲਨ ਜਿੱਤ ਲਿਆ ਸੀ? ਹਾਂ ਬਿਲਕੁਲ। ਮੈਂ ਅੱਜ ਵੀ ਐਮਐਸਪੀ ਦੀ ਲੜਾਈ ਨਹੀਂ ਢਿੱਲੋਂ ਸਾਹਿਬ ਬੈਠੇ ਹੋਏ, ਮੈਨੂੰ ਜਵਾਬ ਦੇ ਦੇਣਗੇ। ਬਿਜਲੀ ਐਕਟ ਤਾਂ ਫਿਰ ਵੀ ਲੱਗ ਨਹੀਂ, ਬਿਲਕੁਲ ਨਹੀਂ। ਉਹਨਾਂ ਨੇ ਮੰਨ ਲਿਆ ਵੀ ਅਸੀਂ ਮਤਲਬ ਇਹਨੂੰ ਖਤਮ ਕਰ ਦਾਂਗੇ। ਮੇਰੀ ਗੱਲ ਸੁਣੋ, ਤਿੰਨੇ ਕਾਲੇ ਕਾਨੂੰਨ ਛੋਟੇ ਖਤਮ ਕਰੇ, ਉਹ ਮੰਗਾਂ ਤਾਂ ਉੱਥੇ ਜਾ ਕੇ ਜੁੜੀਆਂ। ਫਿਰ ਦੋਸ਼ੀ ਕੌਣ ਹੈ ਇਸ ਗੱਲ ਦਾ ਵੀ ਜਿਹੜਾ ਏਕਤਾ ਨਹੀਂ ਹੋਣ ਦਿੰਦਾ? ਅਸੀਂ ਤਾਂ ਤਿਆਰ ਸੀ। ਜਦੋਂ ਪਹਿਲਾਂ ਵਾਲਾ ਅੰਦੋਲਨ ਲੜਿਆ ਉਦੋਂ ਤੁਸੀਂ ਕਿਹਾ ਕਿ ਰਾਜਨੀਤਿਕ ਬੰਦਾ ਇੱਥੇ ਨਹੀਂ ਆਊਗਾ। ਬਿਲਕੁਲ। ਰਵਨੀਤ ਸਿੰਘ ਬਿੱਟੂ ਤੁਹਾਡੇ ਉੱਥੇ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਗਏ, ਉਹਨਾਂ ਦਾ ਤੁਸੀਂ ਵਿਰੋਧ ਕਰਿਆ। ਉਹਨਾਂ ਦੇ ਨਾਲ ਕੁਲਵੀਰ ਸਿੰਘ ਜੀ ਗਏ, ਉਹਨਾਂ ਦਾ ਵੀ ਵਿਰੋਧ ਕਰਿਆ। ਜਿਹੜਾ ਰਾਜਨੀਤਿਕ ਲੀਡਰ ਪਹਿਲਾਂ ਵਾਲੇ ਅੰਦੋਲਨ ਦੇ ਵਿੱਚ ਗਿਆ, ਤੁਸੀਂ ਉਹਨਾਂ ਦਾ ਵਿਰੋਧ ਕਰਿਆ। ਫਿਰ ਹੁਣ ਕਿਉਂ ਰਾਜਨੀਤਿਕ ਲੀਡਰ ਤੁਸੀਂ ਇਸ ਅੰਦੋਲਨ ਦਾ ਹਿੱਸਾ ਬਣ? ਏਕਤਾ ਦਾ ਜੇ ਭਗੌੜਾ ਹੈ, ਮੈਨੂੰ ਕਹਿਣਾ ਪਊਗਾ ਡੱਲੇ ਵਾਲਾ। ਓਸ਼ੋ ਕਹਿੰਦਾ ਕਿ ਰਾਜਨੀਤੀ ਬੁੱਢਿਆਂ ਦੀ ਉਹ ਖੇਡ ਆ ਜਿਹੜੀ ਨੌਜਵਾਨਾਂ ਦੀਆਂ ਲਾਸ਼ਾਂ ਤੇ ਖੇਡੀ ਜਾਂਦੀ ਆ, ਤੇ ਅੱਜ ਅਸੀਂ ਉਸੇ ਰਾਜਨੀਤੀ ਦੀ ਗੱਲ ਕਰਾਂਗੇ ਤੇ ਉਸੇ ਰਾਜਨੀਤੀ ਤੋਂ ਨਿਕਲੇ ਅੰਦੋਲਨਾਂ ਦੀ ਗੱਲ ਕਰਾਂਗੇ, ਕਿਉਂਕਿ ਨੌਜਵਾਨਾਂ ਦੀਆਂ ਲਾਸ਼ਾਂ ਵਿਸਦੀਆਂ ਨੇ ਅੰਦੋਲਨਾਂ ਦੇ ਵਿੱਚ। ਜਦੋਂ ਜਾਂਦੇ ਨੇ ਤਾਂ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੇ ਜੰਗ ਜਾਣ ਵਾਲੇ ਬੰਦੇ ਹੁੰਦੇ ਨੇ ਉਹ ਆਮ ਨਹੀਂ ਹੁੰਦੇ। ਉਹਨਾਂ ਨੂੰ ਪਤਾ ਹੁੰਦਾ ਕਿ ਅਸੀਂ ਮਰ ਵੀ ਜਾਣਾ, ਅਸੀਂ ਉੱਥੇ ਖੱਪ ਵੀ ਜਾਣਾ, ਪਰ ਫਿਰ ਵੀ ਅੰਦੋਲਨ ਦੇ ਵੱਲ ਨੂੰ ਉਹ ਮੂੰਹ ਕਰਕੇ ਤੁਰਦੇ ਨੇ ਤੇ ਅੰਦੋਲਨ ਦਾ ਹਿੱਸਾ ਬਣਦੇ ਨੇ। ਇਸ ਵਕਤ ਅਸੀਂ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਦੇ ਨਾਲ ਬੈਠੇ ਹਾਂ, ਕਿਉਂਕਿ ਇਹ ਤਸਵੀਰ ਇਸੇ ਕਰਕੇ ਤੁਹਾਡੇ ਰੂਬਰੂ ਕਰਨ ਲੱਗੇ ਹਾਂ। ਇੱਕ ਕਿਸਾਨੀ ਅੰਦੋਲਨ ਚੱਲ ਰਿਹਾ, ਪੰਜਾਬ ਤੇ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਕਿਸਾਨ ਨੇ, ਤੇ ਦੂਸਰੇ ਪਾਸੇ ਕਿਸਾਨ ਲੀਡਰਾਂ ਦੇ ਵਿੱਚ ਵਾਦ ਵਿਵਾਦ ਵੀ ਖੜਾ ਹੁੰਦਾ ਨਜ਼ਰ ਆ ਰਿਹਾ। ਅਸੀਂ ਸਵਾਗਤ ਕਰਦੇ ਹਾਂ ਜੀ, ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਵਰਕਲ ਸਾਹਿਬ ਰੁਲਦੂ ਜੀ, ਸ਼ੁਰੂਆਤ ਇੱਥੋਂ ਕਰ ਲਈਏ ਕਿ ਪਹਿਲਾਂ ਵਾਲੇ ਅੰਦੋਲਨ ਤੇ ਹੁਣ ਵਾਲੇ ਅੰਦੋਲਨ ਦੇ ਵਿੱਚ ਫਰਕ ਕਿੰਨਾ ਕੁ ਮੰਨਦੇ ਹੋ? ਮੇਰਾ ਖਿਆਲ ਹੈ ਵੀ ਕਾਫੀ ਅੰਤਰ ਹੈ, ਬਹੁਤ ਜ਼ਿਆਦਾ ਵੱਡਾ ਅੰਤਰ ਹੈ ਪਹਿਲਾਂ ਵਾਲੇ ਅੰਦੋਲਨ ਨੂੰ। ਪਹਿਲਾਂ ਵਾਲਾ ਅੰਦੋਲਨ ਸ਼ੁਰੂ ਕੀਤਾ ਗਿਆ ਸੀ ਪੰਜਾਬ ਤੋਂ। ਪਹਿਲਾਂ ਟਰੈਕਟਰ ਮਾਰਚ ਕੀਤਾ, ਫਿਰ ਸੜਕਾਂ ਜਾਮ ਕੀਤੀਆਂ, ਫਿਰ ਸੜਕਾਂ ਜਾਮ ਤੋਂ ਰੇਲਾਂ ਰੋਕੀਆਂ। ਉਹ 3 ਮਹੀਨੇ ਅੰਦੋਲਨ ਪਹਿਲਾਂ ਸ਼ੁਰੂ ਹੋ ਗਿਆ ਸੀ ਇੱਥੇ। ਉਹ ਹੌਲੀ ਹੌਲੀ ਭਖਦਾ ਮਤਲਬ ਜੇ ਕਹਿ ਦਈਏ ਸਾਰੇ ਭਾਰਤ ਦੇ ਵਿੱਚ ਫੈਲ ਗਿਆ। ਇੱਕ ਤਾਂ ਇਹਦਾ ਇਹੀ ਫਰਕ ਹੈ। ਇੱਕ ਇਹ ਫਰਕ ਹੈਗਾ ਉਦੋਂ ਸਾਡੀ ਇਕਜੁੱਟਤਾ ਸੀ। ਜਿਵੇਂ ਪੰਜਾਬ ਦੇ ਵਿੱਚ 12 ਜਥੇਬੰਦੀਆਂ ਦਾ ਇੱਕ ਗਰੁੱਪ ਬਣਿਆ ਹੋਇਆ ਸੀ, 13 ਦਾ ਇੱਕ ਬਣਿਆ ਹੋਇਆ ਸੀ। 13 ਗਰੁੱਪ ਹੈਗਾ ਸੀ ਰਾਜੇਵਾਲ ਸਾਹਿਬ ਨਾਲ, 12 ਹੈਗਾ ਸੀ ਸਾਡੇ ਨਾਲ। ਅਸੀਂ ਪਹਿਲਾਂ ਦੋਨੇ ਗਰੁੱਪ ਇਕੱਠੇ ਹੋਏ, ਆਪਦੇ ਮਤਭੇਦ ਪਾਸੇ ਕੱਢੇ, ਆਪਦੇ ਵਿਚਾਰ ਪਾਸੇ ਰੱਖੇ। ਬਾਅਦ ਦੇ ਮੋਗੇ ਮੀਟਿੰਗ ਹੋਈ, ਉੱਥੇ ਮੈਂ ਖੁਦ ਆਪ ਕਿਹਾ ਵੀ ਰਾਜੇਵਾਲ ਸਾਹਿਬ ਦੀ ਪ੍ਰਧਾਨਗੀ ਹੋਣੀ ਚਾਹੀਦੀ ਹੈ। ਇਹ ਲੱਗ ਜੇ ਪਤਾ ਵੀ ਇਕਤਾ ਹੋ ਗਈ, ਰਾਜੇਵਾਲ ਦੀ ਪ੍ਰਧਾਨਗੀ ਹੋਈ। ਅਸੀਂ ਆਪਦੇ ਸਾਰੇ ਵਿਚਾਰ ਛੱਡ ਕੇ ਅਸੀਂ ਇਹਦੀ ਸ਼ੁਰੂਆਤ ਕਰਤੀ। ਫਿਰ ਸਾਡੀਆਂ ਚੰਡੀਗੜ੍ਹ ਤੁਸੀਂ ਆਉਂਦੇ ਰਹੋ
ਜੀ ਕਈ ਪ੍ਰੈਸ ਕਾਨਫਰੰਸਾਂ ਹੋਈਆਂ ਸੀ, ਮੀਟਿੰਗਾਂ ਕਰੀਆਂ ਵੀ ਆਪਾਂ ਗਾਹਾਂ ਤਿਆਰੀ ਕਰਨੀ ਹੈ ਦਿੱਲੀ ਦੀ। ਉਹ ਹੌਲੀ ਹੌਲੀ ਕਰਦੇ ਕਰਦੇ ਸਾਡੀਆਂ ਮਤਲਬ 32 ਜਥੇਬੰਦੀਆਂ ਹੋ ਗਈਆਂ, ਚੱਲ ਪਏ। ਇੱਕ ਉਦੋਂ ਅਸੀਂ ਇਹ ਕਹਿ ਕੇ ਤੁਰੇ ਸੀਗੇ ਵੀ ਅਸੀਂ ਜਿੱਥੇ ਸਰਕਾਰ ਸਾਨੂੰ ਰੋਕੂਗੀ ਅਸੀਂ ਗਾਹਾਂ ਨਹੀਂ ਜਾਣਾ, ਬੈਠਾਂਗੇ। ਸਰਕਾਰ ਨੇ ਮੇਰਾ ਖਿਆਲ ਇਸ ਗੱਲ ਤੋਂ ਭੋਲਾ ਕੰਮ ਰੱਖਿਆ, ਉਹਨੇ ਨਹੀਂ ਇੰਤਜ਼ਾਮ ਤਕੜੇ ਕਰੇ। ਠੀਕ ਹੈ, ਚਲੋ ਨਾਲ ਸਾਡੇ ਨੌਜਵਾਨ ਸੀਗੇ, ਸਾਰੇ ਲੋਕ ਸੀ ਪੰਜਾਬ ਦੇ, ਗਾਹਾਂ ਹਰਿਆਣੇ ਸਰਗਰਮ ਸੀਗੇ। ਕਈ ਥਾਂ 'ਤੇ ਹਰਿਆਣੇ ਵਾਲਿਆਂ ਨੇ ਉਹ ਜਿਹੜੇ ਬੈਰੀਅਰ ਸੀ ਉਹ ਚੱਕਤੇ, ਕਈ ਵਾਰ ਆਪਣੇ ਪੰਜਾਬ ਦੇ ਨੌਜਵਾਨਾਂ ਲਈ ਲੋਕਾਂ ਨੇ ਉਹ ਚੱਕਤੇ, ਤਾਂ ਅਸੀਂ ਦਿੱਲੀ ਪਹੁੰਚ ਗਏ। ਮੋਰਚਾ ਜਚ ਗਿਆ, ਵਧੀਆ ਚੱਲਿਆ। ਅਤੇ ਐਤਕੀ ਜਿਹੜਾ ਪਹਿਲਾਂ ਹੀ ਕਿਹਾ ਗਿਆ ਵੀ ਜੋ ਕੁਛ ਵੀ ਪੰਦਨ ਕਰ ਲਈਏ, ਮਤਲਬ ਵੀ ਅਸੀਂ ਤੋੜ ਕੇ ਜਾਵਾਂਗੇ, ਅਤੇ ਸਰਕਾਰ ਨੇ ਵੀ ਆਪਦੇ ਪੱਕੇ ਪ੍ਰਬੰਧ ਕਰ ਲਏ। ਉਹ ਕੰਧਾਂ ਕੱਢ ਦੇਣੀਆਂ, ਇੱਟਾਂ ਦੀਆਂ ਨਹੀਂ ਕੱਢੀਆਂ, ਸਗੋਂ ਬਾਜਰੀ ਦੀਆਂ ਕੱਢਦੀਆਂ, ਲੋਹੇ ਦੇ ਕਿੱਲ ਕੱਢ ਦੇਣੇ, ਉਹਨਾਂ ਨੇ ਵੀ ਆਪਦੀ ਮਜ਼ਬੂਤੀ ਕਰ ਲਈ। ਅਤੇ ਇੱਧਰੋਂ ਜਥੇਬੰਦੀਆਂ ਵੀ ਘੱਟ ਰਹਿ ਗਈਆਂ, ਸਾਰੀਆਂ ਜਥੇਬੰਦੀਆਂ ਤਾਂ ਹੈ ਨਹੀਂ। ਹੁਣ ਜਦੋਂ ਮੰਨੋਗੇ ਇਸ ਮੋਰਚੇ ਦੇ ਵਿੱਚ ਜਿਹੜੀਆਂ 32 ਜਥੇਬੰਦੀਆਂ ਚੋਂ ਸਿਰਫ 4 ਜਥੇਬੰਦੀਆਂ, ਡੱਲੇਵਾਲ ਸਾਹਿਬ, ਸਰਜੀਤ ਫੂਲ, ਸੰਘਾ, ਬਲਦੇਵ ਸਰ, ਪੁਰਾਣੀਆਂ ਚੋਂ ਜੇ ਆਪਾਂ ਕਰਦੇ 32 ਚੋਂ ਜਿਹੜੀਆਂ ਲੜਕੀਆਂ ਆਈਆਂ ਅੰਦੋਲਨ ਉਹ ਚੋਂ 4 ਨੇ। ਹੁਣ ਕਿੱਥੇ 32 ਕਿੱਥੇ 4। ਫਿਰ ਇਹਨਾਂ ਨੇ ਬਿਆਨ ਦਿੱਤਾ ਵੱਡੀ ਪੱਧਰ ਵੀ 17 ਜਥੇਬੰਦੀਆਂ, 17 ਪੰਜਾਬ 'ਚ ਨਹੀਂ ਹੈਗੀਆਂ, ਕੁਛ ਹਰਿਆਣੇ ਦੀਆਂ ਨੇਗੀਆਂ, ਕੁਛ ਰਾਜਸਥਾਨ ਦੀਆਂ ਨੇ, ਕੁਛ ਯੂਪੀ ਦੀਆਂ ਨੇ, ਕੁਛ 2 ਬਾਹਰੋਂ ਹੋਣਗੀਆਂ। ਕਿੱਥੇ 17 ਕਿੱਥੇ 400, ਇਹ 3-4 ਗੱਲਾਂ ਦਾ ਫਰਕ ਹੈ। ਅੰਦੋਲਨ ਤੁਸੀਂ ਕਿਹਾ ਕਿ ਇਸ ਵਾਰ ਜਿਹੜਾ ਅੰਦੋਲਨ ਆ ਉਹਦਾ ਕਾਫੀ ਫਰਕ ਆ। ਜਿਹੜਾ ਪਹਿਲਾਂ ਵਾਲਾ ਅੰਦੋਲਨ ਸੀ ਉਹ ਸਾਰੀਆਂ ਜਥੇਬੰਦੀਆਂ ਨੇ ਇਕੱਠੇ ਹੋ ਕੇ ਲੜਿਆ। ਇਸ ਵਾਰ ਪੰਜਾਬ ਦੀਆਂ 4 ਜਥੇਬੰਦੀਆਂ ਅੰਦੋਲਨ ਲੜ ਰਹੀਆਂ ਨੇ, ਪਰ ਇਕੱਠ ਤਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਲੱਗ ਰਿਹਾ ਉੱਥੇ। ਨਹੀਂ, ਬਿਲਕੁਲ ਐਤਕੀ ਇਕੱਠ ਮੇਰੇ ਹਿਸਾਬ ਤੋਂ ਉਹ ਵੱਧ ਤੋਂ ਵੱਧ 15,000, ਘੱਟ ਤੋਂ ਘੱਟ 10,000, ਇਦੋਂ ਵੱਧ। ਉਦੋਂ ਗਿਆ ਜੇ ਸਾਰੇ ਭਾਰਤ ਦੇ ਵਿੱਚੋਂ ਲਾ ਦੀਏ, ਵਿੱਚ ਹਰਿਆਣਾ, ਵਿੱਚ ਰਾਜਸਥਾਨ, ਵਿੱਚ ਪੰਜਾਬ, ਵਿੱਚ ਦੂਜੀਆਂ ਸਟੇਟਾਂ, ਯੂਪੀ, ਉਦੋਂ ਲੱਖਾਂ ਦਾ ਗਿਆ ਸੀਗਾ ਪਹਿਲੀ ਵਾਰ। ਅਤੇ ਫਿਰ ਜਦੋਂ ਅਸੀਂ ਜੱਜ ਗਏ ਫਿਰ ਤਾਂ ਉੱਥੇ ਲੱਖਾਂ ਦੀ ਗਿਣਤੀ ਕਹਿੰਦੇ ਇਕੱਠ ਰਹੇਗਾ। ਇਸ ਵਾਰ ਕਿਉਂ ਇੰਨੇ ਭੁਲੇਖੇ ਪੈ ਰਹੇ ਨੇ ਕਿ ਅਸੀਂ ਸਾਡੇ ਤੋਂ ਬਿਨਾਂ ਅੰਦੋਲਨ ਹੀ ਨਹੀਂ ਜਿੱਤਿਆ ਜਾਣਾ, ਸਾਡੇ ਤੋਂ ਬਿਨਾਂ ਦਿੱਲੀ ਨਹੀਂ ਪਹੁੰਚ ਸਕੇ, ਜਾਂ ਸਾਡੇ ਤੋਂ ਬਿਨਾਂ ਸਰਕਾਰ ਦੇ ਨਾਲ ਪੰਗੇ ਹੀ ਨਹੀਂ ਲਿਆ ਗਿਆ? ਨਹੀਂ, ਇਹ ਤਾਂ ਅਸੀਂ ਕਿਸੇ ਨੇ ਗੱਲ ਨਹੀਂ ਕਹੀ, ਕਿਸੇ ਦੀ ਲੀਡਰ ਨੇ ਸਾਡੇ। ਪ੍ਰੈਸ ਕਾਨਫਰੰਸ ਦੇ ਜ਼ਰੀਏ ਜਦੋਂ ਤੁਹਾਡੇ ਨਾਲ ਸਵਾਲ ਜਵਾਬ ਹੁੰਦੇ ਨੇ, ਪੱਤਰਕਾਰ ਸਵਾਲ ਜਵਾਬ ਕਰਦੇ ਨੇ, ਤਾਂ ਉਦੋਂ ਵੀ ਪ੍ਰੋਪਰ ਤਰੀਕੇ ਨਾਲ ਜਵਾਬ ਨਹੀਂ ਦਿੱਤੇ ਜਾਂਦੇ ਕਿਸਾਨ। ਨਹੀਂ, ਚਲੋ ਇੱਕ ਤਾਂ 2 ਗੱਲਾਂ ਹੁੰਦੀਆਂ, ਲੀਡਰਸ਼ਿਪ ਵੀ ਕਾਫੀ ਹੁੰਦੀ ਹੈ, ਪ੍ਰੈਸ ਵੀ ਬਹੁਤ ਜ਼ਿਆਦਾ ਹੁੰਦੀ ਹੈ। ਜਿਵੇਂ ਤੁਸੀਂ ਹੁਣ ਅੱਜ ਬਹਿ ਕੇ ਗੱਲ ਪੁੱਛ ਲਓਗੇ, ਉੱਥੇ ਸੰਭਵ ਵੀ ਨਹੀਂ ਹੈਗੀ। ਹਰ ਇੱਕ ਪੱਤਰਕਾਰ ਇਹ ਸੋਚਦਾ ਮੈਂ ਪੁੱਛ ਜਾਂ ਸਵਾਲ। ਮੈਂ ਕਹਿੰਦਾ ਸਾਡੇ ਤੁਸੀਂ ਲੀਡਰਾਂ ਨੂੰ ਪੜ੍ਹੇ ਲਿਖੇ ਜਾਂਦੇ ਹੁੰਦੇ ਹੋ, ਵੀ ਪ੍ਰੈਸ ਹੁੰਦੀ ਹੈ ਜੀ। ਤੁਸੀਂ ਵੀ ਜੇ ਪਹਿਲਾਂ ਆਪਦੀ ਇੱਕ ਮੀਟਿੰਗ ਕਰਕੇ ਆਓ, ਅਸੀਂ ਦੇਖੋ ਅਸੀਂ ਸਰਕਾਰ ਨਾਲ ਮੀਟਿੰਗਾਂ ਕਰੀਆਂ, ਉੱਥੇ ਮੇਰਾ ਖਿਆਲ 12 ਮੀਟਿੰਗਾਂ ਮੰਗੂ ਹੋਈਆਂ, ਸਾਡਾ ਤੈਅ ਕਰਿਆ ਸੀ ਵੀ 4 ਲੀਡਰ ਬੋਲਣਗੇ। ਲੀਡਰ ਸੀ ਬਦਲ ਜ਼ਰੂਰ ਦਿੰਦੇ ਸੀ ਵੀ ਐਤਕੀ ਆਹ 4 ਬੋਲਣਗੇ, ਦੂਜੇ ਦੀ ਤਾਕਤ ਨਹੀਂ ਸੀ ਵੀ ਉਹ ਬੋਲ ਜੇ। ਮੈਂ ਤੁਹਾਨੂੰ ਵੀ ਰਾਏ ਦੇਣੀ ਚਾਹੁੰਦਾ, ਜਿੰਨੀ ਪ੍ਰੈਸ ਤੁਸੀਂ ਬਾਹਰ ਖੜੇ ਤੁਸੀਂ ਰਾਏ ਕਰ ਲਓ ਵੀ ਆਹ 5 ਪੱਤਰਕਾਰ ਇਸ ਮੀਟਿੰਗ ਦੇ ਵਿੱਚ ਕਿਸਾਨਾਂ ਨੂੰ ਸਵਾਲ ਕਰਨਗੇ। ਇੱਕ ਨੇ ਸਵਾਲ ਕਰਤਾ, ਕਿਸਾਨਾਂ ਨੇ ਜਵਾਬ ਦਿੱਤਾ, ਦੂਜੇ ਸੁਣੀ ਗਏ, ਲਿਖੀ ਗਏ, ਦੂਜੇ ਨੇ ਸਵਾਲ ਕਰਤਾ, 5 ਜਾਣੇ ਸਵਾਲ ਕਰੂ ਸੀ ਇੱਕ ਵਾਰੀ। ਹੁਣ ਤੁਸੀਂ ਲੀਡਰ ਉੱਥੇ ਅਸੀਂ 10 ਬੈਠੇ ਹਾਂ ਜਿਹੜੇ ਮੂਹਰੇ ਜਵਾਬ ਦੇਣਾ ਗਿਆ, ਜਿਵੇਂ ਕਹਿੰਦੇ 11 ਕਬਾਹੇ ਤੇ ਅਸੀਂ ਇਸ ਗੱਲਬਾਤ 'ਚ। ਅਤੇ ਮੇਰੇ ਖਿਆਲ 'ਚ ਤੁਹਾਡਾ ਹੋਊ 100 ਪੱਤਰਕਾਰ ਮੇਰੇ ਹਿਸਾਬ ਜਿੰਨੀ ਸਾਰੀ ਪ੍ਰੈਸ ਇਕੱਠੀ ਹੋਈ ਸੀ, ਅਤੇ ਸਾਰੇ ਇੱਕ ਲਗਤ ਬੋਲੋਗੇ। ਮੈਨੂੰ ਤਾਂ ਇਹ ਲੱਗਦਾ ਤੁਹਾਡੀ ਸਿਆਣਪ ਵੀ ਰੁੱਝ ਜਾਂਦੀ ਹੈ, ਸਾਡੀ ਤਾਂ ਰੁੱਝਦੀ ਹੈ ਕਿਸਾਨ ਲੀਡਰਾਂ ਦੀ। ਮਤਲਬ ਜਿਹੜੀ ਪ੍ਰੈਸ ਹੈ, ਜੇ ਕਹਿ ਦਈਏ ਕਲਮ ਤਲਵਾਰ ਨਾਲ ਤਿੱਖੀ ਹੁੰਦੀ ਹੈ, ਜਿਹੜਾ ਬੜਾ ਵੱਡਾ ਕੰਮ ਕਰ ਜਾਂਦੀ ਹੈ। ਜੇ ਉਹ ਦਾ ਸੂਝ ਨਾਲ ਆਪਦਾ ਸਵਾਲ ਨਹੀਂ ਪੁੱਛਣਗੇ, ਮਤਲਬ ਉਹੀ ਜਿਵੇਂ ਆਮ ਜਟਕਾ ਰੌਲਾ ਪੈਂਦਾ, ਰੌਲਾ ਪਾਉਣਗੇ ਉੱਤੋਂ ਦੀ, ਉਹ ਉੱਤੋਂ ਦੀ, ਫਿਰ ਲੀਡਰ ਕੀ ਜਵਾਬ ਦੇ ਦੂਗਾ? ਇੱਕ ਸਵਾਲ ਜਿਹੜਾ ਕਿ ਕਾਫੀ ਵਾਇਰਲ ਹੋ ਰਿਹਾ, ਇੱਕ ਕੁੜੀ ਨੇ ਪੁੱਛਿਆ ਸੀਗਾ ਸਵਾਲ, ਉਹ ਕਹਿੰਦੀ ਕਿ ਕੀ ਕਿਸਾਨ ਆਗੂਆਂ ਦੀ ਇਸ ਵਾਰ ਹੈਂਕੜਬਾਜੀ ਸਮਝੀਏ? ਕਿ ਕਿਸਾਨ ਜਿਹੜਾ SKM ਕਹਿ ਰਿਹਾ, ਅਸੀਂ ਪੋਲੀਟੀਕਲ ਧਿਰ ਦੇ ਵੱਲੋਂ ਵੀ ਉਹਨਾਂ ਨੇ ਚੋਣਾਂ ਲੜੀਆਂ ਨੇ, SKM ਨੇ, ਅਤੇ ਉਹ ਉਹਨਾਂ ਦੇ ਨਾਲ ਸੰਧੀ ਨਹੀਂ ਕਰਨ ਨੂੰ ਤਿਆਰ ਹੈਗਾ, ਜਿਹੜਾ ਗੈਰ ਰਾਜਨੀਤਿਕ ਧੜਾ ਗਾ। ਹੈਂਕੜਬਾਜੀ ਕਿਸੇ 'ਚ ਨਹੀਂ। ਮੇਰੀ ਗੱਲ ਸੁਣੋ, ਮੇਰਾ ਖਿਆਲ ਹੈ ਜਦੋਂ ਆਪਾਂ ਅੰਦੋਲਨ ਜਿੱਤ ਕੇ ਆਏ ਸੀਗੇ, ਆਉਣ ਸਾਰ ਇੱਕ ਫੋਰਮ ਤਾਂ ਪਹਿਲੇ ਸਾਡੇ ਚੱਲਦਾ। ਕੀ ਮੰਨਦੇ ਹੋ ਵੀ ਤੁਸੀਂ ਉਹ ਅੰਦੋਲਨ ਜਿੱਤ ਲਿਆ ਸੀ? ਹਾਂ, ਬਿਲਕੁਲ। ਮੈਂ ਜਿਵੇਂ ਅੱਜ ਵੀ MSP ਦੀ ਲੜਾਈ ਨਹੀਂ ਢਿੱਲੋਂ ਸਾਹਿਬ ਬੈਠੇ ਹੋਏ, ਮੈਨੂੰ ਜਵਾਬ ਦੇ ਦੇਣ ਦੇ। ਇੱਥੋਂ ਅਸੀਂ ਕਿੰਨੀਆਂ ਮੰਗਾਂ ਲੈ ਕੇ ਗਿਆ? ਤਿੰਨੇ ਕਾਲੇ ਕਾਨੂੰਨ, ਬਿਜਲੀ ਐਕਟ, ਪਰਾਲੀ ਐਕਟ। ਬਿਜਲੀ ਐਕਟ ਤਾਂ ਫਿਰ ਵੀ ਲਾਗੂ ਨਹੀਂ, ਬਿਲਕੁਲ ਨਹੀਂ। ਉਹਨਾਂ ਨੇ ਮੰਨ ਲਿਆ ਵੀ ਅਸੀਂ ਮਤਲਬ ਇਹਨੂੰ ਖਤਮ ਕਰ ਦਾਂਗੇ। ਮੇਰੀ ਗੱਲ ਸੁਣੋ, ਤਿੰਨੇ ਕਾਲੇ ਕਾਨੂੰਨ ਤੁਹਾਡੇ ਖਤਮ, ਉਹ ਮੰਗਾਂ ਤਾਂ ਉੱਥੇ ਜਾ ਕੇ ਜੁੜੀਆਂ।
ਸਰਕਾਰੀ ਖਰੀਦ, ਵਡੇਪਾ ਪੈਨਸ਼ਨ, ਲਖੀਵੀਰ ਖੀਰੀ ਵਾਲਾ ਮਸਲਾ, ਸਮਝਣਾ ਗੱਲ, ਇਹ ਕਾਫੀ ਮੰਗਾਂ ਤਾਂ ਉੱਥੇ ਜਾ ਕੇ 10,000 ਰੁਪਇਆ ਪੈਨਸ਼ਨ ਵਡੇਪਾ ਇਹ ਉੱਥੇ ਜੁੜ ਗਈਆਂ। ਮਤਲਬ ਕੁਛ ਬੰਦੇ ਚਾਹੁੰਦੇ ਸੀ ਵੀ ਇਹ ਅੰਦੋਲਨ ਦੀ ਫੂਕ ਨਿਕਲ ਜੇ ਇੱਥੇ। ਮੈਂ ਜਿਹੜੀ ਗੱਲ ਤੁਹਾਨੂੰ ਕਰਨੀ ਚਾਹੁੰਦਾਗਾ ਵੀ ਉਹ ਕਹਿੰਦੇ ਸੀ ਵੀ ਤੁਸੀਂ ਲਾ ਲਓ ਵੀ 19 ਤਰੀਕ ਨੂੰ ਐਲਾਨ ਕਰਿਆ ਮੋਦੀ ਨੇ, 11 ਨੂੰ ਉੱਠ ਜਾ 20 ਦਿਨ ਲੱਗੇ ਸਾਡੇ ਉਹਨੂੰ ਸੈੱਟ ਕਰਨ ਤੇ। ਕੁਛ ਤਾਂ ਪ੍ਰੈਸ ਲੱਗੀ ਹੋਈ ਸੀ ਇਸ ਗੱਲ ਤੇ, ਉਹਨੂੰ ਮੈਂ ਮੋਦੀ ਪ੍ਰੈਸ ਕਹਾਂ ਕੀ ਕਹਾਂ ਵੀ ਅੰਦੋਲਨ ਨੂੰ ਇੱਥੇ ਖਰਾਬ ਕੀਤਾ ਜਾਵੇ, ਇੱਥੇ ਰਿਹਾ ਵੀ ਜਾਣਾ ਨਹੀਂ ਜੀ। ਮੇਰੀ ਪ੍ਰੈਸ ਨੇ ਤੁਹਾਡਾ ਸਾਥ ਦਿੱਤਾ? ਨਹੀਂ ਮੈਂ ਕੁਛ ਪ੍ਰੈਸ ਕਿਹਾ ਜੀ, ਮੈਂ ਕੁਛ ਪ੍ਰੈਸ ਜਿਹੜੀ ਪ੍ਰੈਸ ਨੇ ਤੁਹਾਡਾ ਸਾਥ ਦਿੱਤਾ ਉਹਨਾਂ ਦਾ ਤੁਸੀਂ ਕਿੰਨਾ ਕੁ ਸਾਥ ਦਿੱਤਾ? ਕਿਉਂਕਿ ਕਾਫੀ ਪੱਤਰਕਾਰਾਂ ਨੂੰ NIA ਦੇ ਨੋਟਿਸ ਆਏ, ਕਾਫੀ ਪੱਤਰਕਾਰਾਂ ਨੂੰ ਜੁਰਮਾਨੇ ਭਰਨੇ ਪਏ ਨੇ, ਉਹਨਾਂ ਦਾ ਤੁਸੀਂ ਕਿੰਨਾ ਕੁ ਸਾਥ ਦਿੱਤਾ ਜਥੇਬੰਦੀਆਂ? ਮੇਰੀ ਗੱਲ ਸੁਣੋ, ਆ ਸਾਡਾ ਨੌਜਵਾਨ ਗਿਆ, ਸ਼ਹੀਦ ਹੋ ਗਿਆ, ਜਾਣ ਗਈ, ਤੁਹਾਡੀ ਜਾਨ ਤਾਂ ਨਹੀਂ ਗਈ? ਕੀ ਹੋ ਗਿਆ ਜੇ ਤੁਹਾਡੇ ਤੇ ਇੱਕ ਪਰਚਾ ਦਰਜ ਹੋ ਗਿਆ? ਲਖੀਮਪੁਰ ਖੀਰੀ 'ਚ ਇੱਕ ਪੱਤਰਕਾਰ ਦੀ ਡੈਥ ਹੋਈ ਹੈ। ਨਹੀਂ ਮੇਰੀ ਗੱਲ ਤਾਂ ਸੁਣੋ ਵੀ ਮੇਰਾ ਮਤਲਬ ਕਿ ਜੇ ਪੱਤਰਕਾਰ ਦੀ ਜਾਨ ਜਾਂਦੀ ਆ ਫੇਰ ਹੀ ਸਾਥ ਦਿਓਗੇ? ਨਹੀਂ ਮੇਰਾ ਕਹਿਣ ਦਾ ਮਤਲਬ ਸੇ ਜਾਨਾਂ ਜਾਂਦੀਆਂ ਹੁੰਦੀਆਂ ਸਰ, ਜਾਂਦੀਆਂ ਜਦੋਂ ਲੜਾਈ ਲੜਾਂਗੇ, ਜੰਗ ਲੜਾਂਗੇ, ਉਹ ਤਾਂ ਜਾਨਾਂ ਜਾਂਦੀਆਂ। ਜਿਹੜੀ ਮੈਂ ਤੁਹਾਨੂੰ ਗੱਲ ਕਹਿਣਾ ਵੀ ਹੈਂਕੜ ਬਾਜੀ, ਅਸੀਂ ਆਏ ਆਪਣਾ ਕੀ ਹੈ ਆਪਣਾ ਗ੍ਰਾਹਾਂ ਸਾਹਿਬ ਅੱਡ ਲੜ ਰਹੀ ਸੀ ਪਹਿਲਾਂ ਵੀ, ਧਨੇਰ ਤੇ ਪੰਨੂ ਅੱਡ ਲੜ ਰਹੇ ਸੀਗੇ, ਠੀਕ ਹੈ ਨਾ ਗੱਲ। ਅਸੀਂ ਇਲੈਕਸ਼ਨ ਚਲੇ ਗਏ, ਕੁਛ ਇਲੈਕਸ਼ਨ ਤੋਂ ਡੱਲੇਵਾਲ ਸਾਹਿਬ ਬਾਹਰ ਰਹਿ ਗਿਆ, ਅਸੀਂ ਫੇਰ ਕੋਸ਼ਟ ਕੀਤੀ, ਸਾਰਾ ਨੂੰ ਹਿੰਮਤ ਜ਼ਿਆਦਾ ਰਾਜਲ ਨੇ ਕਰੀ। ਆਪਣਾ ਕੀ ਸੀਗਾ ਇੱਕ ਖੇਤੀਬਾੜੀ ਹਾਰ ਕਹਿ ਦਈਏ, ਉਹਦਾ ਨਾਂ ਸੀਗਾ, ਉਹਦੀ ਮੌਤ, ਉਹਦਾ ਭੋਗ ਪਾਇਆ ਸੀ ਉਹਨੇ, ਉਹ ਉੱਥੇ ਭੋਗ ਤੇ ਮੈਨੂੰ ਵੀ ਸੱਦ ਲਿਆ। ਅਸੀਂ 11 ਜਥੇਬੰਦੀਆਂ ਬਾਗੀਆਂ। ਰਾਜਲ ਨੇ ਇੱਕ ਗੱਲ ਕਹੀ ਸੀ ਵੀ ਆਪਾਂ ਨੂੰ ਇਕਤਾ ਕਰਨੀ ਚਾਹੀਦੀ ਹੈ, ਜੇ ਕਿਸੇ ਤੋਂ ਫਰਕ ਰਹਿ ਗਿਆ ਉਹ ਬੰਦਾ ਫੀਲ ਕਰ ਲੇ ਵੀ ਮੈਥੋਂ ਫਰਕ ਹੋ ਗਿਆ, ਮੈਂ ਫੀਲ ਕਰਦਾ। ਤੇ ਜਦੋਂ ਮੈਨੂੰ ਬੋਲਣ ਦਾ ਟਾਈਮ ਮਿਲਿਆ ਮੈਂ ਕਿਹਾ ਵੀ ਰਾਜਲ ਸਾਹਿਬ ਤਾਂ ਬਹੁਤ ਵਧੀਆ ਗੱਲ ਕਰੀ, ਜਿਹੜਾ ਬੰਦਾ ਏਕਤਾ ਤੋਂ ਭੱਜੂਗਾ ਉਹ ਕਿਸਾਨਾਂ ਦਾ ਗੁਜ਼ਾਰ ਹੋਊਗਾ। ਮੈਂ ਉੱਥੇ ਇੰਨੀ ਗੱਲ ਕਹਿ ਕੇ, ਤੇ ਨਾਲ ਹੀ ਮੈਂ ਰਾਜਲ ਨੂੰ ਬੇਨਤੀ ਕੀਤੀ ਵੀ ਤੂੰ ਮੀਟਿੰਗ ਸੱਦ ਲੈ। ਤੁਸੀਂ ਕਦੋਂ ਏਕਤਾ ਕੀਤੀ ਹੁਣ? ਸੁਣ ਲਓ ਨਾ ਮੇਰੀ ਗੱਲ ਤਾਂ ਸੁਣ ਲਓ, ਵੀ ਸਾਰੇ ਮੈਨੂੰ ਜਵਾਬ ਤਾਂ ਦੇ ਦੇਣ। ਤਾਂ ਰਾਜਲ ਨੇ 18 ਦੀ ਮੀਟਿੰਗ ਸੱਦ ਲਈ, 18 'ਚ ਕੋਈ ਸਾਡਾ ਫਰਕ ਪੈ ਗਿਆ ਮੀਟਿੰਗ ਜਾਣ 'ਚ, ਉੱਚ ਕੀਤਾ ਨਹੀਂ ਸਾਡੀ। ਦੂਜੀ ਵਾਰ ਅਸੀਂ ਮੀਟਿੰਗ ਸੱਦ ਕੇ ਵੀ ਇਹਦਾ ਹੱਲ ਕਿਵੇਂ ਕਰੀਏ, ਏਕਤਾ ਕਰਨੀ ਲਾਜ਼ਮੀ ਹੈ। ਅਸੀਂ 3 ਕਮੇਟੀਆਂ ਬਣਾਈਆਂ, 5 ਮੈਂਬਰੀ ਕਮੇਟੀ ਜਿਹੜੀ ਰਾਜਾਂ ਨਾਲ ਗੱਲ ਨਹੀਂ, ਉਹਦੇ ਵਿੱਚ ਮੈਂ ਵੀ ਸੀਗਾ, ਤੇ ਇੱਕ ਕਮੇਟੀ ਭਨੇਰ ਨਾਲ ਗੱਲ ਕਰਨੀ ਸੀ, ਇੱਕ ਡੱਲੇਵਾਲ ਸਾਹਿਬ ਨਾਲ ਕਰਨੀ। ਰਾਜਾਂ ਨਾਲ ਮੈਂ 3-4 ਮੀਟਿੰਗਾਂ ਮੈਂ ਖੁਦ ਆਪ ਗਿਆ, 3 ਕਮੇਟੀਆਂ ਹੋਈਆਂ, ਰਾਜਾ ਸਾਹਿਬ ਤਾਂ ਆ ਗਈ, ਹੋ ਗਈ ਇੱਕ ਤਾਂ। ਫਿਰ ਅਸੀਂ ਭਨੇਰ ਕੋਲੇ ਗਈ ਸਾਡੀ ਕਮੇਟੀ, ਉਹਨੇ ਇੱਕ ਗਿੱਦੜ ਚਿੱਠਾ ਲਿਖਤਾ ਜੀ ਪਹਿਲਾਂ ਤੁਸੀਂ ਸ਼ਰਤਾਂ ਮੰਨੋ ਸਾਡੀਆਂ। ਮਤਲਬ ਕੀ ਸੀ? ਚੱਲ ਸ਼ਰਤਾਂ ਵੀ ਕੁਛ ਵੀ ਹੋਣ, ਅਸੀਂ ਕਿਹਾ ਵੀ ਦਿੱਲੀ ਵਾਲਾ ਕੰਮ ਦਿੱਲੀ ਰਹਿ ਗਿਆ, ਹੁਣ ਦੁਬਾਰਾ ਏਕਤਾ ਕਰ, ਕੋਈ ਕਿਸੇ ਦੀ ਨਾ ਅਸੀਂ ਤੁਹਾਨੂੰ ਸ਼ਰਤ ਮਨਾਈਏ ਨਾ ਅਸੀਂ ਮੰਨੀਏ। ਅਸੀਂ ਜਵਾਬ ਦਿੱਤਾ। ਡੱਲੇਵਾਲ ਕਹਿੰਦਾ ਮੈਂ ਤਾਂ ਗੱਲ ਹੀ ਨਹੀਂ ਕਰਨੀ। ਏਕਤਾ ਨਾ ਹੋਣ ਦਾ ਜ਼ਿੰਮੇਦਾਰ ਬੰਦਾ ਕੌਣ ਹੈ? ਮੈਂ ਪ੍ਰੈਸ ਨੂੰ ਬੇਨਤੀ ਕਰਦਾ ਵੀ ਕਿਹੜਾ ਬੰਦਾ ਏਕਤਾ ਨਹੀਂ ਚਾਹੁੰਦਾ। ਬਰਨਾਲੇ ਦੇ ਵਿੱਚ ਵੱਡਾ ਇਕੱਠ ਹੋਇਆ, ਭਨੇਰ ਨੇ ਇਹ ਗੱਲ ਕਹੀ ਵੀ ਜੇ ਏਕਤਾ ਵਾਸਤੇ ਹੱਥ ਬੰਨਣੇ ਪੈ ਗਏ ਮੈਂ ਹੱਥ ਵੀ ਮੰਨੂਗਾ। ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ। ਰੂਦੂ ਸਿੰਘ ਵੀ ਕਹਿੰਦਾ ਵੀ ਹੱਥ ਬੰਨਣੇ ਪੈ ਗਏ ਹੱਥ ਮੰਨਾਂਗੇ, ਫਿਰ ਬੰਨ ਲਓ। ਸੁਣ ਲਓ ਮੇਰੀ ਗੱਲ, ਤੂੰ ਹੁਣ ਮੈਨੂੰ ਗੱਲ ਕਰ ਰਿਹਾ ਵੀ ਏਕਤਾ ਦੇ। ਡੱਲੇਵਾਲ ਨੇ ਕੀ ਕਿਹਾ? 5 ਵਾਰੀ ਲੋਕਾਂ ਦੇ ਹੱਥ ਖੜੇ ਕਰਾਏ, ਬੋਲੋ ਰਾਜਨੀਤਿਕ ਲੋਕਾਂ ਨੂੰ ਲੈ ਕੇ ਜਾਣਾ ਕਿ ਨਹੀਂ। ਹੁਣ ਜਦੋਂ ਲੀਡਰ ਨਹੀਂ ਕਹਿ ਦੂਗਾ, ਲੋਕ ਤਾਂ ਮਗਰ ਨਹੀਂ ਕਹਿਣਗੇ, ਫਿਰ ਦੋਸ਼ੀ ਕੌਣ ਹੈ ਇਸ ਗੱਲ ਦਾ ਵੀ ਜਿਹੜਾ ਏਕਤਾ ਨਹੀਂ ਹੋਣ ਦਿੰਦਾ? ਅਸੀਂ ਤਾਂ ਤਿਆਰ ਸੀ। ਜਦੋਂ ਪਹਿਲਾਂ ਵਾਲਾ ਅੰਦੋਲਨ ਲੜਿਆ ਉਦੋਂ ਤੁਸੀਂ ਕਿਹਾ ਕਿ ਰਾਜਨੀਤਿਕ ਬੰਦਾ ਇੱਥੇ ਨਹੀਂ ਆਊਗਾ। ਬਿਲਕੁਲ। ਰਵਨੀਤ ਸਿੰਘ ਬਿੱਟੂ ਤੁਹਾਡੇ ਉੱਥੇ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਗਏ, ਉਹਨਾਂ ਦਾ ਤੁਸੀਂ ਵਿਰੋਧ ਕਰਿਆ। ਉਹਨਾਂ ਦੇ ਨਾਲ ਕੁਲਵੀਰ ਸਿੰਘ ਜੀ ਗਏ, ਉਹਨਾਂ ਦਾ ਵੀ ਵਿਰੋਧ ਕਰਿਆ। ਜਿਹੜਾ ਰਾਜਨੀਤਿਕ ਲੀਡਰ ਪਹਿਲਾਂ ਵਾਲੇ ਅੰਦੋਲਨ ਦੇ ਵਿੱਚ ਗਿਆ ਤੁਸੀਂ ਉਹਨਾਂ ਦਾ ਵਿਰੋਧ ਕਰਿਆ, ਫਿਰ ਹੁਣ ਕਿਉਂ ਰਾਜਨੀਤਿਕ ਲੀਡਰ ਉਹਨਾਂ ਇਸ ਅੰਦੋਲਨ ਦਾ ਹਿੱਸਾ ਬਣਨਾ? ਖੜ ਜਾ ਮੇਰੀ ਗੱਲ ਤਾਂ ਸੁਣੋ। ਮੈਂ ਕਹਿੰਦਾ ਸੀ ਕਿਹਾ ਵੀ ਕਿਸੇ ਰਾਜਨੀਤਿਕ ਬੰਦੇ ਨੂੰ ਬੋਲਣ ਨਹੀਂ ਦੇਵਾਂਗੇ, ਢਿੱਲੋਂ ਸਾਹਿਬ ਬਿਲਕੁਲ ਬੋਲਣ ਵੀ ਨਹੀਂ ਦਿੱਤਾ। ਸੁਣ ਲੈ ਮੇਰੀ ਗੱਲ। ਡੱਲੇਵਾਲ ਕਹਿੰਦਾ ਵੀ ਰਾਜਨੀਤਿਕ ਲਿਜਾਣੇ ਕਿ ਨਹੀਂ ਲਿਜਾਣੇ, ਤਾਂ ਇਹਨੇ ਲੱਖਾ ਕੇ ਬੋਲਣ ਦਿੱਤਾ। ਉਹ ਵੀ ਉਹਨੇ ਸਾਡੇ ਨਾਲ ਇਲੈਕਸ਼ਨ ਲੜੀ ਹੈ। ਮਾਤਲ ਲੱਖੇ ਸਿਧਾਣੇ ਨੇ ਅਸੀਂ ਟਿਕਟ ਦਿੱਤੀ, ਲੈ ਲਓ, ਯਾਦ ਕਹਿ ਦੋ ਸਾਤੋਂ ਬਾਹਰ ਕੋਈ ਲੜ ਲਿਆ, ਉਹ ਲੜੀ ਹੈ। ਲੱਖਾ ਤਾਂ ਇਸ ਚੀਜ਼ ਨੂੰ ਮੰਨਦੇ ਨਹੀਂ, ਕਹਿੰਦਾ ਮੈਂ SSM ਦਾ ਹਿੱਸਾ ਹੀ ਹੈ। ਨਹੀਂ ਜਾਂ ਨਾ ਸਾਡਾ ਹਿੱਸਾ ਨਾ ਹੋਵੇ ਕਿ ਫਿਰ ਸਾਡੇ ਹਿੱਸੇ ਵਾਲੇ ਜਿਹੜੇ ਰਾਜਨੀਤਿਕ ਉਹ ਨਹੀਂ ਉੱਥੇ ਡੱਲੇਵਾਲ ਸੱਦਣੇ। ਉਹ ਲੱਖਾ ਇਲੈਕਸ਼ਨ ਤਾਂ ਲੜੀ ਹੈ ਨਾ, ਉਹਨੂੰ ਕਿਉਂ ਬੋਲਣ ਦਿੱਤਾ? ਮਤਲਬ ਉਹ ਸਾਰੀ ਮੈਂ ਕਹਿੰਦਾ ਅਗਵਾਈ ਕਰ ਰਿਹਾ ਅੰਦੋਲਨ ਦੀ, ਇਸ ਵਕਤ ਨਾਲ ਰਹਿੰਦਾ। ਲੱਖੇ ਦਾ ਵੀ ਵਿਰੋਧ ਹੋਇਆ? ਨਹੀਂ ਮੈਂ ਤਾਂ ਡੱਲੇਵਾਲ ਤੇ ਸਵਾਲ ਹੈ ਮੇਰਾ। ਵਿਰੋਧ ਤਾਂ ਨੌਜਵਾਨ ਥੱਲੇ ਕਰਦੇ, ਉਹ ਅੱਡ ਗੱਲ ਹੁੰਦੀ ਹੈ ਵੀ ਉਹ ਕਿਉਂ ਬੋਲਿਆ। ਏਕਤਾ ਦਾ ਜੇ ਭਗੌੜਾ ਹੈ ਮੈਨੂੰ ਕਹਿਣਾ ਪਊਗਾ ਡੱਲੇਵਾਲ ਵਾਲਾ, ਅਸੀਂ ਭਗੌੜੇ ਨਹੀਂ ਹੈਗੇ। ਅਸੀਂ ਹੁਣ ਵੀ ਏਕਤਾ ਚਾਹੁੰਦੇ ਹਾਂ। ਏਕਤਾ ਮੈਂ ਫਿਰ ਐਤਕੀ ਵਾਲੀ ਮੀਟਿੰਗ 'ਚ ਮੈਂ ਪੂਰਾ ਮੱਥ ਕੇ ਗਿਆ, ਮੈਨੂੰ ਬੜੀ ਵੱਡੀ ਚਿੰਤਾ ਵੀ ਵੱਡਾ ਅੰਦੋਲਨ ਚੱਲ ਪਿਆ, ਜੇ ਏਕਤਾ ਨਹੀਂ ਹੁੰਦੀ ਅੰਦੋਲਨ ਨਹੀਂ ਜਿੱਤ ਸਕਦੇ। ਮੈਂ ਸਮਝ ਲੈ ਪੂਰੀ ਕਰਕੇ ਗੱਲ ਮੈਂ ਕਰਕੇ ਗੱਡੀ ਜਿਹੜੇ ਛੋਟਾ ਭਾਈ ਮੈਨੂੰ ਕਹਿੰਦਾ ਕੀ ਮੱਥ ਕੇ ਆਇਆ? ਮੈਂ ਕਿਹਾ ਮੈਂ ਇੱਕ ਗੱਲ ਮੱਥ ਕੇ ਆਇਆ ਜੀ, ਕਮੇਟੀ ਬਣ ਗਈ।
ਕਮੇਟੀ ਏਕਤਾ ਕਰ ਲੂਗੀ, ਏਕਤਾ ਕਰਕੇ ਉਹ ਅੰਦੋਲਨ ਚੱਲੀ ਜਾਊਗਾ, ਅੰਦੋਲਨ ਕੋਈ ਹਟਾਉਣਾ ਨਹੀਂ। ਕਿਉਂ ਜੇ ਇੱਕ ਅੰਦੋਲਨ ਸਾਡਾ ਵਿੱਢਿਆ ਸੀ, ਥੋੜ੍ਹੀ ਵੀ ਥੱਲੇ ਲਾਉਣਾ ਬੰਦਾ ਅੰਦੋਲਨ ਪਿੱਛੇ ਹਟਾਉਣਾਗਾ। ਤਾਂ ਕਹਿੰਦਾ ਵੀ ਕੀ ਕਹੇਗਾ, ਮੈਂ ਕਮੇਟੀ 'ਤੇ ਜ਼ੋਰ ਦਿਓ। ਜੋ ਮੇਰੀ ਵਾਰੀ ਆਈ ਮੈਂ 30 ਕੁ ਬੰਦਿਆਂ ਬਾਅਦ ਬੋਲਿਆ ਬੰਦੇ ਆ ਸਾਡੇ ਆਗੂਆਂ ਦਾ, ਕਹਿੰਦੇ ਰੂਲ ਸਿੰਘ ਤੂੰ ਦੱਸ। ਮੈਂ ਕੁਛ ਨਹੀਂ ਕਹਿਣਾ ਵੀ ਕੀ ਕਰਨਾ, ਮੈਂ ਕਮੇਟੀ ਦੇ ਹੱਕ 'ਚ ਸੀਨੀਅਰ ਲੀਡਰਾਂ ਦੀ ਕਮੇਟੀ ਬਣਾ ਦੂੰ ਅਤੇ ਜਾ ਕੇ ਡੱਲਿਆਂ ਨਾਲ ਗੱਲ ਕਰਨ, ਡੱਲਿਆਂ ਗੱਲ ਕਰਕੇ ਫਿਰ ਆਪਾਂ 2 ਮੀਟਿੰਗਾਂ ਸੱਦੀਏ, ਅੰਦੋਲਨ ਹੀ ਚੱਲਦਾ ਰਹੂ। ਜੇ ਆਪਣਾ ਇਹ ਫੈਸਲਾ ਹੋ ਜਾਂਦਾ ਵੀ ਸਾਰੇ ਜਿਹੜੇ ਕਿਤੇ ਰਸਤੇ ਘੇਰਨੇ ਨੇ ਇਸ ਨੂੰ ਘੇਰ ਲਾ ਕੇ ਕੋਈ ਫਰਕ ਨਹੀਂ ਪੈਂਦਾ, ਸਾਰੇ ਸਰਬਸੰਮਤੀ ਹੋ ਗਈ ਉਸ ਗੱਲ 'ਤੇ, ਕਮੇਟੀ ਬਣ ਗਈ। ਕਮੇਟੀ ਦੇ ਵਿੱਚ ਸੀਨੀਅਰ ਲੀਡਰ 6 ਸੀ ਪਾਤੇ। ਹੁਣ ਇੱਕ ਤਾਂ ਉਹਨਾਂ ਨੇ ਸਾਡੀ ਲੀਡਰਾਂ ਨੇ ਗੱਲ ਕਰਨੀ ਹੈ ਵੀ ਕਿੰਨਾ ਛੇਤੀ ਕਰ ਸਕਦੇ। ਇੱਕ ਮੈਂ ਤੁਹਾਡੇ ਰਾਹੀਂ ਵੀ ਕਹਿਣਾ 5 ਮੈਂਬਰੀ ਕਮੇਟੀ ਡੱਲੇਵਾਲ ਸਾਹਿਬ ਨੇ ਵੀ ਬਣਾਈ ਹੋਈ ਹੈ ਗੱਲਬਾਤ ਵਾਸਤੇ। ਉਹ ਡੱਲੇਵਾਲ ਉਹਨਾਂ ਨੂੰ ਆਦੀ 5 ਮੈਂਬਰੀ ਕਮੇਟੀ ਕਹਿੰਦੇ 5-6 ਉਹਨਾਂ ਨੇ ਮਰ ਜਾ ਕੇ ਉਹਨਾਂ ਨਾਲ ਗੱਲ ਕਰ ਲਓ ਤਾਂ ਏਕਤਾ ਹੋ ਸਕਦੀ ਹੈਗੀ। ਜਦੋਂ ਮੁੰਡੇ ਦੀ ਡੈਥ ਹੁੰਦੀ ਆ, ਮੁੰਡਾ ਅੱਜ ਸ਼ੁਭਕਰਮਨ ਜਿਹੜਾ ਕਿ ਬੱਲੋ ਦਾ ਹੈਗਾ, ਤੁਹਾਡੇ ਇਲਾਕੇ ਦਾ ਹੈਗਾ ਉਹ ਮੁੰਡਾ, ਉਹ ਅੱਜ 5 ਦਿਨ ਹੋ ਗਿਆ ਪੋਸਟਮਾਰਟਮ ਨਹੀਂ ਹੋ ਰਿਹਾ ਉਹਦਾ, ਉਸ ਨੂੰ ਲੈ ਕੇ ਤੁਹਾਡੀ ਕੀ ਵਿਚਾਰ ਆ, ਤੁਹਾਡਾ ਕੀ ਸਟੈਂਡ ਆ ਉਸ ਡੈਥ ਦੇ ਉੱਪਰ ਜਿਹੜਾ ਮੁੰਡਾ ਉੱਥੇ ਲੜਦਾ ਸ਼ਹੀਦ ਹੋ ਗਿਆ? ਮੇਰਾ ਖਿਆਲ ਹੈ ਮੈਂ ਭਗਵੰਤ ਨੇ, ਮੁੱਖ ਮੰਤਰੀ ਨੇ ਇਸ ਅੰਦੋਲਨ ਦੇ ਵਿੱਚ ਵਿਚੋਲਗੀ ਕਰੀ ਹੈ। ਇੱਕ ਤਾਂ ਵਿਚੋਲਗੀ ਉਹਨੇ ਇਹ ਤਰੀਕੇ ਦੀ ਕਰਦਾ ਹੋਵੇ ਵੀ ਕਿਸਾਨਾਂ ਦੀਆਂ ਮੰਗਾਂ ਮੰਨੀ ਹੋ ਜਾਣ। ਇੱਕ ਵਿਚੋਲਗੀ ਸ਼ਾਇਦ ਐ ਕਰੀ ਜਾਂਦਾ ਵੀ ਕਿਸਾਨਾਂ ਨੂੰ ਕਟਾ ਕੇ ਲਿਆਵਾਂ ਸੈਂਟਰ ਸਰਕਾਰ ਤੋਂ, ਵੀ ਮੇਰੇ ਸਿਰ ਗੱਲ ਨਾ ਲੱਗੇ, ਉੱਥੇ ਕੁੱਟੇ ਜਾਣ। ਮੇਰਾ ਖਿਆਲ ਹੈ ਭਗਵੰਤ ਪੰਜਾਬ ਦਾ ਮੁੱਖ ਮੰਤਰੀ ਇਹ ਰਣਨੀਤੀ ਕਰੇ। ਉਹਨੇ ਉਹਦੀ ਐਲਾਨ ਕਰਤਾ ਸੀ, ਕਹਿੰਦਾ ਮੈਂ ਪਰਚਾ ਦਰਜ ਕਰੂੰ। ਫਿਰ ਡੇਰ ਕਿਉਂ ਕਰੀਏ? ਮਤਲਬ ਮੁੱਖ ਮੰਤਰੀ ਪਰਚਾ ਦਰਜ ਕਰਾ ਸਕਦਾ ਹੈਗਾ, ਠੀਕ ਹੈ। ਅਸੀਂ ਤਾਂ ਕੋਈ ਜਾ ਕੇ ਸਿੱਧਾ ਸਾਡੇ ਤੋਂ ਪਾਵਰ ਨਹੀਂ ਕੋਈ, ਅਸੀਂ ਪਰਚਾ ਦਰਜ ਕਰ ਦਾਂਗੇ। ਤਾਂ ਮੁੱਖ ਮੰਤਰੀ ਕਿਉਂ ਨਹੀਂ ਪਰਚਾ ਦਰਜ ਕਰਾਉਂਦਾ? ਮੈਂ ਪੁੱਛਣਾ ਚਾਹੁੰਦਾ ਉਹਨੂੰ, ਮਤਲਬ ਕਰਦਾ ਵੀ ਕਰਾਵੇ ਕਿ ਵੀ ਕਰੋ ਪਰਚਾ ਦਰਜ, ਪਰਚਾ ਹੋ ਜੇ। ਨਾ ਉਹ ਨਾ ਗ੍ਰਹਿ ਬਣਾ ਸ਼ਾਹ ਨੂੰ ਫੜ ਸਕਦਾ ਕੋਈ, ਨਾ ਹਰਿਆਣੇ ਦੇ ਮੁੱਖ ਮੰਤਰੀ ਨੂੰ ਫੜ ਸਕਦਾ, ਨਾ ਉਹਨਾਂ ਦਾ ਜਿਹੜਾ ਸਟੇਟ ਦਾ ਗ੍ਰਹਿ ਮੰਤਰੀ ਉਹਨੂੰ ਫੜ ਸਕਦਾ। ਪਰ ਜਿਹੜੇ ਜਿੱਦੇ ਮੇਰੇ ਪੁੱਤ ਕੁਰਸੀ ਤੇ ਨਾ ਹੋਏ, ਵਿਰੋਧੀ ਧਿਰ ਹੋਈ, ਉਹਦੇ ਸਿੱਖਾਂ ਦੇ ਮਗਰ ਹੋਣਗੇ ਜਾਂ ਭਗਵੰਤ ਪਰਚਾ ਦਰਜ ਕਰ। ਤੁਸੀਂ ਕੀ ਚਾਹੁੰਦੇ ਹੋ ਵੀ ਪੁਲਿਸ ਵਰਸਜ ਪੁਲਿਸ ਹੋ ਜੇ? ਪੁਲਿਸ ਕਿਵੇਂ? ਕਿਉਂਕਿ ਪਰਚਾ ਦਰਜ ਹੋਵੇ, ਪਰਚਾ ਦਰਜ ਹੋਊਗਾ। ਅਸੀਂ ਪੁਲਿਸ ਤੇ ਨਹੀਂ ਕਰਾਉਂਦੇ, ਮੇਰੀ ਗੱਲ ਤਾਂ ਹੁਣ ਅਸੀਂ ਪੁਲਿਸ ਤੇ ਪਰਚਾ ਨਹੀਂ ਦਰੂਗੇ। ਅਸੀਂ ਤਾਂ ਗ੍ਰਹਿ ਮੰਤਰੀ ਪੁਲਿਸ ਦਾ ਫੌਜ ਦਾ ਮਾਲਕ ਹੁੰਦਾ, ਚਾਹੇ ਉਹ ਸਟੇਟ ਦਾ ਹੋਵੇ ਚਾਹੇ ਉਹ ਸੈਂਟਰ ਦਾ ਹੋਵੇ। ਅਸੀਂ ਕਿਸੇ ਪੁਲਿਸ ਵਾਲੇ ਉਹਦਾ ਹੁਕਮ ਨਾਲ ਗੋਲੀ ਚਲਾਈ ਹੋਊ, ਜੇ ਚਲਾਈ ਹੋਊਗੀ, ਮੇਰਾ ਜਿੱਥੋਂ ਤੱਕ ਮੈਂ ਗੱਲ ਕਹਿਣਾਗਾ ਜਿਹੜਾ ਮਤਲਬ ਸਾਡਾ ਕੰਮ ਵਾਲਾ ਬੰਦਾ। ਅਜੇ ਤੱਕ ਤਾਂ ਪੋਸਟਮਾਰਟਮ ਹੀ ਨਹੀਂ ਹੋਇਆ, ਤੁਸੀਂ ਕਿਵੇਂ ਸ਼ੋਅ ਕਰ ਸਕਦੇ ਗੋਲੀ ਲੱਗ ਕੇ ਬੰਦਾ? ਜੇ ਉਹ ਪਰਚਾ ਦਰਜ ਕਰਦੇ ਮੁੱਖ ਮੰਤਰੀ ਹੋ ਜੂਗਾ ਉਸ ਦੀ। ਜੇ ਉਹਨੇ ਕਰੋੜ ਰੁਪਈਆ ਦਾ ਵੀ ਐਲਾਨ ਕਰਤਾ, ਮੈਂ ਕਿਹਾ ਵੀ ਚੰਗੀ ਗੱਲ ਹੈ, ਚੱਲ ਪਰਿਵਾਰ ਨੂੰ ਸਹਾਇਤਾ ਤਾਂ ਮਿਲੀ, ਬੱਚੇ ਰੋਟੀ ਖਾਂਦੇ ਰਹਿ ਜਾਣਗੇ, ਭੈਣਾਂ ਬਹਿਆਂ ਜਾਣਗੀਆਂ। ਜੇ ਮੁੱਖ ਮੰਤਰੀ ਪਰਚਾ ਦਰਜ ਕਰਵਾ ਦੇ ਤਾਂ ਮਸਲਾ ਹੱਲ ਹੋ ਗਿਆ। ਕਿ ਉਹ ਤਾਂ ਕਿਤੇ ਇਹ ਤਾਂ ਨਹੀਂ ਹੈਗਾ ਵੀ ਇਸ ਵਾਰ ਗਾਤਰਿਆਂ ਵਾਲੇ ਅਗਵਾਈ ਕਰ ਰਹੇ ਆ, ਕਾਮਰੇਡ ਵਰਸ ਸਿੱਖ ਵਾਲਾ ਮੁੱਦਾ ਜਿਹੜਾ ਚੱਲਿਆ ਪਿਛਲੇ ਅੰਦੋਲਨ 'ਚ, ਇਹ ਤਾਂ ਨਹੀਂ ਕਿਤੇ ਮਨ ਦੇ ਵਿੱਚ ਕੋਈ ਵਿਚਾਰਧਾਰਾ ਆ ਰਹੀ ਵੀ ਇਸ ਵਾਰ ਤਾਂ ਕੇਸਰੀ ਝੰਡਿਆਂ ਦੀ ਅਗਵਾਈ ਥੱਲੇ ਅੰਦੋਲਨ ਲੜਿਆ ਜਾ ਰਿਹਾ? ਢਿੱਲੋਂ ਮੰਝੇ ਤੇਰੇ ਸਵਾਲ ਕਰਨਾ ਪੁੱਠੇ ਸਵਾਲ ਕਰਨੇ ਬਹੁਤ ਮਾੜੀ ਗੱਲ ਹੁੰਦੀ ਹੈ ਪੱਤਰਕਾਰ ਨੂੰ। ਨਹੀਂ ਅਸੀਂ ਮੇਰੀ ਨਹੀਂ ਅਸੀਂ ਤਾਂ ਸਵਾਲ ਪੁੱਛ ਰਹੇ ਹਾਂ। ਨਹੀਂ ਤੁਸੀਂ ਜਿਹੜਾ ਲਫ਼ਜ਼ ਵਰਤਿਆ ਹੈ, ਕੀ ਵਰਤਿਆ ਦੁਬਾਰੇ ਵਰਤ ਵੀ ਉਹ ਅਗਵਾਈ ਕਰ ਰਹੇ ਨੇ? ਨਹੀਂ ਇਸ ਵਾਰ ਨਹੀਂ ਇਹ ਜਿਹੜੀ ਗੱਲ ਉੱਥੇ ਸਾਡੇ ਸਵਾਲ ਨਹੀਂ, ਲੋਕਾਂ ਦੇ ਨਹੀਂ ਮੈਨੇ ਆਦਲ ਜਿਹੜੀ ਪੱਤਰਕਾਰੀ ਵਿਗਾੜ ਰਹੀ ਹੈ ਸਾਰੇ ਕੰਮ ਨੂੰ, ਉਹਨਾਂ ਦੇ ਸਵਾਲ ਨੇ। ਤੂੰ ਸਿੱਖਾਂ ਬਾਰੇ ਇਹ ਗੱਲ ਬੋਲਣ ਦਾ ਕੀ ਮਤਲਬ? ਜਿਹੜੀ ਗੱਲ ਤੁਸੀਂ ਬੋਲੀ ਹੈ। ਨਹੀਂ ਮੈਂ ਇੱਕ ਗੱਲ ਕਹਿਣਾ, ਜਿਹੜੀ ਲੋਕ ਗੱਲ ਕਰਦੇ ਨੇ ਤੁਸੀਂ ਲੋਕਾਂ ਦੇ ਨਾਲ ਅਸੀਂ ਨਹੀਂ ਤੂੰ ਮੇਰੀ ਗੱਲ ਸੁਣ ਲੈ। ਜਿਹੜਾ ਸਾਡੇ ਕਾਮਰੇਡਾਂ ਚੋਂ ਕੋਈ ਸਿੱਖਾਂ ਦੇ ਖਿਲਾਫ ਬੋਲੂ, ਉਹ ਕੋਈ ਕਾਮਰੇਡ ਹੀ ਨਹੀਂ। ਮੈਂ ਉਹਨੂੰ ਕੋਈ ਕਾਮਰੇਡ ਹੀ ਨਹੀਂ ਮੰਨਦਾ। ਜਿਹੜਾ ਕੋਈ ਸਿੱਖਾਂ ਚੋਂ ਮਤਲਬ ਕਾਮਰੇਡਾਂ ਦੇ ਖਿਲਾਫ ਬੋਲੂ, ਮੈਂ ਉਹਨੂੰ ਕੋਈ ਸਿੱਖ ਨਹੀਂ ਮੰਨਦਾ। ਉਹ ਸਰਕਾਰ ਦੇ ਟੌਟ ਬੰਦੇ ਨੇ, ਸਰਕਾਰ ਪੱਖੀ ਨੇ, ਉਹ ਸਾਡੇ ਅੰਦੋਲਨਾਂ ਨੂੰ ਖਰਾਬ ਕਰਨਾ ਚਾਹੁੰਦੇ ਨੇ। ਮਤਲਬ ਅਸੀਂ ਕਿਸੇ ਧਰਮ ਦੇ ਖਿਲਾਫ ਬੋਲੀਏ, ਕਿੰਨੀ ਮਾੜੀ ਗੱਲ ਹੈ, ਕਿਉਂ ਬੋਲਣਾ ਚਾਹੀਦਾ? ਅਸੀਂ ਸਤਿਕਾਰ ਨਾਲ ਘੱਡੀ ਹੋਈ ਹੈ, ਆਪਾਂ ਕਹਿ ਸਕਦੇ ਵੀ ਇੱਕ ਸਿੱਖ ਕੌਮ ਹੈ, ਸਿੱਖ ਕੌਮ ਬਾਰੇ ਬੋਲ ਸਕਦੇ ਹਾਂ। ਉਹ ਤੁਸੀਂ ਬਹੁਤ ਕਲੋਟਾ ਲਫ਼ਜ਼ ਬੋਲਿਆ, ਤੁਹਾਡਾ ਆ ਗਿਆ, ਮੈਂ ਨਹੀਂ ਦੁਬਾਰੇ ਕਹਿਣਾ ਚਾਹੁੰਦਾ। ਕਿਵੇਂ ਜਿਹੜਾ ਤੁਸੀਂ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਆ, ਉਸ ਤੇ ਵੀ ਥੋੜਾ ਸਪਸ਼ਟੀਕਰਨ ਲੈ ਲਈਏ। ਬੜੇ ਸਵੱਬ ਦੇ ਨਾਲ ਸਮਾਂ ਮਿਲਿਆ, ਜਿਹੜੀ ਵੀਡੀਓ ਨੂੰ ਲੈ ਕੇ ਤੁਹਾਡੇ ਮਨ 'ਚ ਵੀ ਗੁੱਸਾ ਹੈਗਾ ਵੀ ਵੀਡੀਓ ਕੱਟ ਕੇ ਕਿਉਂ ਪਾਈ? ਇੱਕ ਰਾਸ਼ਨ ਵੇਚਣ ਵਾਲੀ ਵੀਡੀਓ ਜਿਹੜੀ ਉਹ ਕੀ ਆ, ਪੂਰਾ ਸੱਚ ਕੀ ਆ? ਪੂਰਾ ਮੈਂ ਜਮਾ ਚਲਾ ਦੀ ਜਿੱਥੇ ਕੋਈ ਪਰਵਾਹ ਨਾ ਕਰੀ। ਮੇਰਾ ਖਿਆਲ ਤੁਸੀਂ ਜੰਮੇ ਨਹੀਂ ਹੋਵੋਗੇ ਜਦੋਂ ਗਵਰਨ ਦਾ ਘਰੋਂ ਕਰਿਆ ਸੀ। ਮੇਰੇ ਖਿਆਲ ਮਕਸਦ ਉਦੋਂ ਗਵਾਈ ਲੱਖੋਵਾਲ, ਭਵਿੰਦਰ ਮਾਨ, ਰਾਜੇਵਾਲ, ਮਤਬਲ ਮਨਜੀਤ ਕਾਦੀਆਂ ਤੇ ਗੁਰਬਚਨ ਸਿੰਘ ਭਾਮੀਆ, ਇਹ ਸਾਡੇ ਲੀਡਰ ਗਵਾਈ ਗਏ। ਇਹ ਗਵਰਨਰ ਘੇਰਿਆ ਸੀ ਲੈ। ਉਦੋਂ ਵੀ ਅਸੀਂ 3-4 ਮੰਗਾਂ ਲੈ ਕੇ ਗਏ ਸੀ। ਮੈਂ ਤਾਂ ਉਦੋਂ ਸਮਝ ਲਓ 2 ਰੁਪਈਆਂ ਦਾ ਮੈਂਬਰ ਸੀ ਜਥੇਬੰਦੀ ਦਾ।
ਉਦੋਂ ਅਸੀਂ ਇੱਕ ਤਾਂ ਕਿਹਾ ਸੀਗਾ ਵੀ ਸਭ ਤੋਂ ਚੁੰਗੀ ਲਈ ਜਾਂਦੀ, ਕਿਉਂ ਲਈ ਜਾਂਦੀ ਹੈ, ਨਰਮੇ ਪਕਾ ਤੇ ਸਭ ਤੋਂ ਚੁੰਗੀ ਲੈਂਦੇ ਹੁੰਦੇ। ਇੱਕ 300 ਕਰੋੜ ਰੁਪਇਆ ਸਾਡਾ ਖਾਲਾ ਹੋਈ, ਇੱਕ ਸਾਡੇ ਅਸੀਂ ਬਿਜਲੀ ਦੇ ਬਿੱਲ ਬੰਦ ਕਰੀ, ਸਾਡੇ ਕਨੈਕਸ਼ਨ ਕੱਟੇ ਜਾਂਦੇ ਸੀਗੇ, ਇੱਕ ਸਾਨੂੰ ਕਰਜ਼ੇ 'ਚ ਫੜ ਕੇ ਅੰਦਰ ਬੰਦ ਕੀਤਾ ਸੀ। ਜੋ ਗਵਰਨਰ ਕਰੋਗੇ ਬਾਗ ਦੇ ਗਵਰਨਰ 2-3 ਮੀਟਿੰਗਾਂ ਹੋਈਆਂ ਸਾਡੇ ਲੀਡਰਾਂ ਦੀਆਂ, ਉਹ ਕਹਿੰਦਾ ਜਿੰਨਾ ਚੱਕਰੇ ਗਵਰਨਰੀ ਰਾਜ ਰਹੂਗਾ 4 ਗੱਲਾਂ ਤੁਹਾਨੂੰ ਕੁਝ ਨਹੀਂ ਕੋਈ ਕਹੂਗਾ। ਜਿੱਦੇ ਕੋਈ ਸਰਕਾਰ ਬਣ ਗਈ, ਮੈਂ ਮਾਫ ਨਹੀਂ ਕਰ ਸਕਦਾ ਕੋਈ ਚੀਜ਼, ਜਿੱਦੇ ਸਰਕਾਰ ਬਣ ਗਈ ਉਹਦੇ ਅੱਗੇ ਥੋੜਾ ਸਰਕਾਰ ਨਾਲ ਸਮਝੌਤਾ ਹੋ ਜਾਊਗਾ। ਤੇ ਰਾਜਨੀਤਿਕ ਲੋਕਾਂ ਨੇ ਜੋ ਕਾਲੀ ਹੁਣ ਕਾਂਗਰਸ ਸੀ, ਇਹ 4 ਦਿਨ ਹੋਰ ਬੈਠੇ ਰਹਿੰਦੇ ਜੀ, ਇਹ ਜੀ ਮਹੀਨਾ ਹੋਰ ਬੈਠੇ, ਪਿਛਲੇ ਅੰਦੋਲਨ ਵਾਰੀ ਹੋਇਆ ਵੀ ਮੇਰੀ ਗੱਲ ਤਾਂ ਸੁਣ, ਬੈਠੇ ਰਹਿੰਦੇ ਜੀ। ਉੱਥੇ ਉਦੋਂ ਕੁਛ ਰਾਸ਼ਨ ਬਚ ਗਿਆ ਸੀਗਾ, ਠੀਕ ਹੈ ਨਾ ਗੱਲ। ਮੈਂ ਉਹ ਗੱਲ ਕਹੀ ਸੀ ਵੀ ਉਹ ਰਾਸ਼ਨ ਸੀ, ਮੈਂ ਹੁਣ ਵੀ ਨਹੀਂ ਮੁੱਕਰਦਾ ਸੀ, ਵੇਚ ਕੇ ਆਇਆ ਕਰਕੇ ਮਤਲਬ ਉੱਥੇ ਵੇਚ ਕੇ। ਮੈਂ ਕਹਿੰਦਾ ਸਾਰੀ ਵੀਡੀਓ ਪਾ ਦੇ, ਮੈਨੂੰ ਕੋਈ ਇਤਰਾਜ਼ ਨਹੀਂ ਜਸਕਬੀਰ ਤੇ, ਸਾਰੀ ਵੀਡੀਓ ਪਾ ਦੇ, ਪਰ ਉਹਨੇ ਕੱਟ ਕੇ ਕੱਲੀ ਪਾਈ ਕਿ ਯਾਰ ਪੈਸੇ ਕਮਾਉਣ ਦੇ ਮਾਰੇ। ਅੱਗੇ ਉਹ ਮੈਂ ਕਹਿੰਦਾ ਹੁੰਦਾ, ਮੇਰੀ ਗੱਲ ਤਾਂ ਸੁਣ, ਗੁੱਸਾ ਨਾ ਹੁਣ ਮੇਰੀ ਗੱਲ ਕਰਿਓ ਗੱਲ ਦਾ, ਅੱਗੇ ਮੇਰੀ ਗੱਲ ਤਾਂ ਸੁਣ, ਜਿਹੜਾ ਜੱਟ ਨਹੀਂ ਮੇਰੀ ਗੱਲ ਸੁਣ, ਜਿਹੜਾ ਜੱਟ ਘੋੜੀ ਰੱਖਦਾ ਐਂ ਕਹਿੰਦੇ ਜੱਟ ਘੋੜੀ ਉਹ ਰੱਖ ਸਕਦਾ ਜਿਹੜਾ ਇੱਕ ਹੱਥ ਦੀ ਕਮਾਈ ਘੋੜੀ ਨੂੰ ਖਵਾਊਗਾ। ਅੱਜ ਬਣਾ ਕੇ ਚੈਨਲ ਹਰ ਇੱਕ ਕੋਲੇ ਵੱਡੀਆਂ ਵੱਡੀਆਂ ਗੱਡੀਆਂ ਹੈ, ਫਿਰ ਵੈਸੇ ਹੀ ਬਣਦੇ ਨਾ, ਹੋਰ ਕੀ ਬਣਦਾ, ਪੁੱਠੀਆਂ ਸਿੱਧੀਆਂ ਗੱਲਾਂ ਕਹਾ ਕੇ। ਸੁਖਬੀਰ ਕੋਲੇ ਵੀ ਗੱਡੀ ਹੈ, ਮਤਲਬ ਜੇ ਆਪਾਂ ਕਹੀਏ ਉਹ ਸੁਖਬੀਰ ਮਤਲਬ ਹੋਰ ਦਾ ਸੌਕਲੀ ਬਾਹੀ ਤਾਂ ਕਰਦਾ ਨਹੀਂ, ਮੈਨੂੰ ਲੱਗਦਾ ਉਹ ਲੱਗਣ ਤੇ ਉਹ ਮੇਰੇ ਵਰਗੇ ਬੁੱਢੇ ਲੀਡਰਾਂ ਦੀਆਂ ਤੋੜ ਕੇ ਪਾਉਣੀਆਂ ਤੇ ਫਿਰ ਉਹਨੇ ਚੱਲਣਾ, ਫਿਰ ਗੁੱਸਾ ਤਾਂ ਆਊਗਾ ਹੀ। ਮੈਂ ਕਹਿੰਦਾ ਸਾਰੀ ਵੀਡੀਓ ਪਾ ਦੇ, ਚਲੋ ਮੈਨੂੰ ਕੋਈ ਗੁੱਸਾ ਨਹੀਂ ਹੋਊਗਾ, ਸਾਰੀ ਸੁਣੇ। ਹੁਣ ਮੱਕੜ ਹੈ, ਸੀਨੀਅਰ ਲੀਡਰ ਹੈ, ਸਿਆਣਾ ਬੈਣਾ ਬੰਦਾ, ਫਿਰ ਕਦੇ ਮੂਹਰੇ ਕਰਦਾ, ਰੂਦੂ ਕਹਿੰਦਾ ਵੀ ਰਾਥਲ ਵੇਚਿਆ, ਤੂੰ ਮੇਰੇ ਨਾਲ ਗੱਲ ਕਰ ਲੈਗਾ, ਵੇਚਿਆ ਤਾਂ ਹੈ ਨਾ। ਫਿਰ ਮੈਂ ਕਦੋਂ ਕਹਿੰਦਾ ਵੀ ਉਹ ਚ ਹੋਇਆ ਮਤਲਬ ਨਹੀਂ, ਖੜ ਜਾ ਮੇਰੀ ਗੱਲ ਤਾਂ ਸੁਣ, ਵੀ ਉਹ ਪੁਰਾਣਾ ਅੰਦੋਲਨ ਹੈ। ਮੈਨੂੰ ਮੱਕੜ ਪੁੱਛ ਲਈ ਪ੍ਰਧਾਨ ਜੀ ਕਦੋਂ ਗੱਲ ਹੋਈ ਹੈ, ਨਹੀਂ ਉਹ ਜੋੜਦੇ ਨੇ ਇਸ ਨਾਲ, ਇਸ ਨਾਲ ਦਿੱਲੀ ਵਾਲੇ ਅੰਦੋਲਨ ਨਾਲ, ਦਿਖਾਉਂਦੇ ਨੇ ਵੀ ਉਹਦੇ ਨਾਲ ਜੋੜ ਦਈਏ। ਮੈਂ ਕਹਿੰਦਾ ਉਹਦੇ ਨਾਲ ਜੁੜ ਜੇ ਗੱਲ, ਸਾਨੂੰ ਕੀ ਇਤਰਾਜ਼ ਹੈ ਉਸ ਗੱਲ। ਇਹਦੇ ਚੋਂ ਕੀ ਕੁਝ ਵੇਚਤਾ? ਕੁਝ ਨਹੀਂ ਵੇਚ, ਕੀ ਵੇਚਣਾ ਸੀਗਾ? ਕਿੰਨੇ ਕੁ ਪੈਸਿਆਂ ਦਾ ਵੀ ਕਾਫੀ ਰੌਲਾ ਨਾ, ਕੋਈ ਰੌਲਾ ਨਹੀਂ। ਕਦੇ ਪਿਆ ਦੱਸੋ? ਜਿਹੜੇ ਕਹਿੰਦੇ ਪਿਛਲੇ ਅੰਦੋਲਨ ਦੇ ਵਿੱਚ ਪੈਸੇ ਇਕੱਠੇ ਹੋਏ ਸੀ, ਉਹਨਾਂ ਦਾ ਹਜੇ ਹਿਸਾਬ ਬਿਲਕੁਲ ਸਾਰਾ ਹਿਸਾਬ ਕਿਤਾਬ ਸਾਡੇ ਕੋਲੇ, ਸਾਡੇ ਸਾਰਾ ਹਿਸਾਬ। ਕਿੰਨੇ ਕੁ ਪੈਸੇ ਇਕੱਠੇ ਹੋ ਗਏ? 7 ਕਰੋੜ ਰੁਪਇਆ ਇਕੱਠਾ ਹੋਇਆ ਜੀ। 6 ਕਰੋੜ ਲੱਗ ਗਿਆ, ਕਰੋੜ ਹੈਗੇ 6 ਕਰੋੜ ਕਾਹਦੇ ਤੇ ਲੱਗ ਗਿਆ? ਜੋ ਖਰਚਾ ਉੱਥੇ ਜਨਰਲ ਖਰਚਾ ਹੁੰਦਾ ਸੀ, ਮੈਂ ਦਾ ਸਪੀਕਰ ਤੇ ਹੋਰ ਸਾਰੇ ਖਰਚੇ ਹੁੰਦੇ ਸੀ, ਉਹ ਅਸੀਂ ਲਿਸਟ ਜਾਰੀ ਕਰਤੀ ਆ, ਸਾਰੀ ਕਰੀ ਆ, ਸਾਨੂੰ ਕੋਈ ਦਿੱਕਤ ਨਹੀਂ ਇਸ ਗੱਲ ਦਾ ਕੋਈ। ਮੈਂ ਪਰ ਲੋਕ ਤਾਂ ਇਹ ਕਹਿੰਦੇ ਨਾ, ਕਹਿੰਦੇ ਕਿ ਵੀ ਇਹਨਾਂ ਨੇ ਕਿਸੇ ਨੂੰ ਰੋਟੀ ਤੱਕ ਨਹੀਂ ਖਵਾਈ, ਉਹ ਵੀ ਕਾਰ ਸੇਵਾ ਦਾ ਲੰਗਰ ਚੱਲਦੇ ਰਹੇ ਨੇ। ਉਹ ਲੋਕ ਤਾਂ ਮੇਰਾ ਖਿਆਲ ਹੈ ਬਾਬੇ ਨਾਨਕ ਨੂੰ ਨਹੀਂ ਬਖਸ਼ਿਆ ਸੀ, ਮਤਲਬ ਉਹ ਕਹਿੰਦੇ ਕਰਾਹੇ ਪਾਉਂਦਾ ਹੈ। ਲੋਕ ਨਹੀਂ ਕਿਸੇ ਨੂੰ ਬਖਸ਼ਦੇ ਹੁੰਦੇ, ਚੰਗੇ ਕੰਮ ਕਰ ਰਹੇ ਉਹ ਨਹੀਂ ਬਖਸ਼ਦੇ ਹੁੰਦੇ, ਲੋਕ ਬਾਰੇ ਹੁੰਦੇ ਨੇ। ਲੋਕ ਨਹੀਂ, ਬਦਮਾਸ਼ ਸ਼ਰਾਰਤੀ ਉਹ ਨਹੀਂ ਬਖਸ਼ਦੇ, ਸਾਰੇ ਲੋਕ ਨਹੀਂ। ਜਿਹੜੇ ਗਲਤ ਗੱਲਾਂ ਕਰਦੇ ਨੇ ਉਹ ਸ਼ਰਾਰਤੀ ਹੁੰਦੇ, ਹੋਰ ਕੀ ਹੁੰਦੇ ਨੇ? ਜਿਹੜੇ ਸਵਾਲ ਕਰਦੇ ਨੇ ਨਹੀਂ ਸਵਾਲ ਤਾਂ ਕੋਈ ਮਾੜੀ ਨਹੀਂ। ਮੈਂ ਕਹਿੰਦਾ ਤੂੰ ਮੈਥੋਂ ਕੋਈ ਸਵਾਲ ਪੁੱਛ, ਬਿਲਕੁਲ ਕਹੂੰਗਾ ਸ਼ਰਾਰਤ। ਮੈਂ ਪੱਤਰਕਾਰ ਹੈ, ਸਵਾਲ ਪੁੱਛਣਾ ਤੂੰ ਜਿੰਨਾ ਹੀ ਮੈਥੋਂ ਵਿੰਗਾ ਟੇਢਾ ਪੁੱਛ, ਹੱਕ ਬਣਦਾ ਤੇਰਾ, ਤੈਨੂੰ ਮੌਲਿਕ ਅਧਿਕਾਰ ਹੈ ਤੇਰਾ, ਠੀਕ ਹੈ। ਗੁੱਸਾ ਆਉਂਦਾ ਕਦੇ? ਗੁੱਸਾ ਜਦੋਂ ਕੋਈ ਬੰਦਾ ਵਿੰਗਾ ਟੇਢਾ ਕੰਮ ਕਰਦਾ, ਗੁੱਸਾ ਤਾਂ ਆ ਹੀ ਜਾਂਦਾ। ਇਹੀ ਹੈ ਨਾ, ਇਹੀ ਮੈਂ ਸੁਖਬੀਰ ਪੱਤਰਕਾਰਾਂ ਤੇ ਆਉਂਦਾ ਕਦੇ ਗੁੱਸਾ? ਨਹੀਂ, ਪੱਤਰਕਾਰ ਤੇ ਕੋਈ ਗੁੱਸਾ ਨਹੀਂ ਮੇਰਾ, ਨਾ ਕਿਸੇ ਤੇ ਕੋਈ ਹੈਗਾ ਗੁੱਸਾ। ਮੇਰੀ ਗੱਲ, ਅਸੀਂ ਤਾਂ ਹਰ ਇੱਕ ਦਾ ਉੱਥੇ ਸਤਿਕਾਰ ਕਰਿਆ, ਕੋਈ ਪੱਤਰਕਾਰ ਬਾਕੀ ਕਹਿੰਦੇ ਗੁੱਸਾ ਬਹੁਤ ਹੁੰਦਾ ਰੋਲ। ਨਹੀਂ ਸ਼ੀਸ਼ੇ ਆਪ ਹੀ ਭੰਨ ਦਿੰਦੇ ਨੇ ਗੱਡੀਆਂ। ਨਹੀਂ ਮੈਂ ਕਿਉਂ ਬੋਲੂ ਪੁਲਿਸ ਵਾਲੇ ਨੇ ਭੰਨਿਆ, ਮੈਂ ਕਿਉਂ ਬੋਲੂਗਾ ਪੁਲਿਸ ਵਾਲੇ ਨੇ ਭੰਨਿਆ, ਮੈਂ ਕਿਉਂ ਬੋਲੂਗਾ? ਕਹਿੰਦੇ ਗੱਭਰੂ ਖਰਚਾ ਪੁਲਿਸ ਵਾਲੇ ਪਵਾ ਕੇ ਦਿੱਤਾ, ਕਹਿੰਦੇ ਦਿੱਤਾ ਸੀ ਪੁਲਿਸ ਵਾਲੇ ਪਵਾ ਕੇ ਦਿੱਤਾ ਸੀ ਨਹੀਂ ਸ਼ੀਸ਼ਾ ਪਵਾ ਕੇ ਦਿੱਤਾ, ਕਹਿੰਦਾ ਇਹ ਗੱਲ ਸਾਹਮਣੇ ਆਈ। ਨਹੀਂ ਜੇ ਉਹਨਾਂ ਨੇ ਭੰਨੇ, ਸਾਹਮਣੇ ਦਾ ਸਾਹਮਣੇ ਤੋਂ ਛੱਡ ਗੱਲ ਢਿੱਲੋਂ। ਉਹ ਜਦੋਂ ਆਪਣਾ ਲਾਲ ਕਿਲ੍ਹਾ ਨਿਬੜ ਗਿਆ ਸੀ, ਝੰਡਾ ਚੜਾਉਣ ਵਾਲਾ ਸਾਰਾ ਕੁਝ ਹੋ ਗਿਆ ਸੀਗਾ, ਮੇਰੀ ਪਤਾ ਨਹੀਂ ਮੋਦੀ ਗੁਜਰਾਤ, ਸ਼ਾਹ ਗੁਜਰਾਤ, ਡਾਨੀ ਗੁਜਰਾਤ, ਬਾਨੀ ਗੁਜਰਾਤ, ਇੱਕ ਉੱਥੋਂ ਟੀਮ ਲਿਆਂਦੀ, ਟੀਮ ਲਿਆਂਦੀ, ਮੇਰੀ ਗੱਡੀ ਉਸ ਦਿਨ ਉੱਥੇ ਦਿਖਾਤੀ ਉਹਨੇ, ਭੈਣ ਕਿਵੇਂ ਦਿਖਾਈ। ਅੱਛਾ, ਮੇਰਾ ਥੋੜੇ ਪੱਤਰਕਾਰ ਨਹੀਂ ਨਾ ਬਿਲਕੁਲ ਵੀ ਨਹੀਂ। ਮੈਂ ਤਾਂ ਜਿਹੜਾ ਰਸਤਾ ਸੀ ਤੈਅ ਕਰੇ ਸੀ ਉੱਥੇ ਗਏ ਸੀਗੇ, ਉੱਥੇ ਕੌਣ ਦੀ ਦਿਖਾ ਦੀ। ਮੈਂ ਵੀ ਹੈਰਾਨ, ਮੈਨੂੰ ਮੈਂ ਦੇਖੀ ਵੀਡੀਓ, ਮੈਂ ਕਿਹਾ ਇਹ ਕਿਵੇਂ ਕਰਦੇ ਉਸ ਡੇਟ ਉਹ ਤੇ ਜਿਹੜਾ ਮੇਰੇ ਕਨਾਲ ਲੀਡਰ ਜਿਹੜਾ ਰਹਿੰਦਾ ਉਹ ਡਰ ਗਿਆ, ਕਹਿੰਦਾ ਵੀ ਤੈਨੂੰ ਹੁਣ ਫੜਨਗੇ। ਮੈਂ ਫੜਨਾ ਫਿਰ ਕਿਉਂ ਜੂਗਾ ਮਤਲਬ, ਤੇ ਕਹਿੰਦਾ ਪੰਜਾਬ ਨਹੀਂ ਜਾਣਾ। ਮੈਂ ਕਿਹਾ ਪਰਸੋਂ ਨੂੰ ਮੈਂ ਤਾਂ ਜਾਊਂਗਾ, ਮੈਂ ਨਹੀਂ ਹਟਦਾ। ਮੈਂ ਸਟੇਜ ਤੋਂ ਬੋਲ ਕੇ ਆਇਆ ਵੀ ਖੱਟਰ ਮੈਂ ਜਾਊਂ ਪਰਸੋਂ ਨੂੰ ਪੰਜਾਬ, ਫੜ ਲਈ ਭਈਏ ਫੜਨਾ ਹੈਗਾ, ਮੈਂ ਪੰਜਾਬ ਹੋਇਆ ਕੋਈ ਟਿੱਕਾ ਨਹੀਂ। ਇਹ ਪ੍ਰੈਸ ਦੇ ਰਾਹੀਂ ਵਿੰਗਾ ਟੇਢਾ ਬਹੁਤ ਜ਼ਿਆਦਾ ਕੁਛ ਕੀਤਾ ਜਾਂਦਾ ਢਿੱਲੋਂ। ਨਹੀਂ ਤੁਹਾਡੀ ਗੱਡੀ ਕਿਵੇਂ ਪਹੁੰਚ ਗਈ ਫਿਰ ਉੱਥੇ? ਪਤਾ ਨਹੀਂ, ਮੈਨੂੰ ਨਹੀਂ ਪਤਾ, ਤੁਹਾਨੂੰ ਜ਼ਿਆਦਾ ਪਤਾ ਹੋਊਗਾ। ਹੁਣ ਮੈਂ ਕੱਲ ਮੇਰੇ ਪੋਤੇ ਨੂੰ ਫੋਨ ਕਰਿਆ ਸੁਖਬੀਰ ਨੇ ਵੀ ਮੈਂ ਹੀ ਨਹੀਂ ਪਾਈ, ਕਿਸੇ ਨੇ ਹੋਰ ਪਾਤੀ। ਹੋਰ ਕਿਵੇਂ ਪਾ ਦੂ? ਮੇਰੀ ਗੱਲ ਤਾਂ ਸੁਣ, ਲੈ, ਉਹਦੇ ਕੋਲ 10-15 ਉਹਦੇ ਚੈਨਲ ਚੱਲਦੇ ਨੇਗੇ, ਉਹਦੇ ਚੈਨਲ ਨਹੀਂ ਪਾਈ ਹੈ ਕਿਸੇ ਨੇ। ਜੇ ਮੈਂ ਕਿਹਾ ਚੱਲ ਮੈਂ ਤਾਂ ਇਹਦਾ ਉਹਨੂੰ ਕੁਛ ਕਰ ਨਹੀਂ ਸਕਦਾ ਵੀ ਜਸਵੀਰ ਦੇ 10-15 ਚੈਨਲ ਚੱਲਦੇ। ਹਾਂ ਉਹ ਚੱਲਦੇ ਨੇ, ਉਹਦੇ ਆਪਦੇ ਚ ਬਣਾਏ ਹੋਏ ਨੇ, ਜਿਵੇਂ ਤੁਸੀਂ ਬਣਾਉਣੇ ਗਰੁੱਪ ਜੇ ਬਣਦੇ ਤੁਹਾਡੇ ਇਹੀ, ਤੇ ਵੀ ਮਤਲਬ ਉਹ ਫਿਰ ਉਹ ਪੁੱਛ ਲੈ ਵੀ ਕਿਹਨੇ ਪਾਤੇ,
ਜੇ ਉਹਦੀ ਬਦਨਾਮੀ ਤਾਂ ਸੁਖਬੀਰ ਤੇ ਮੇਰੀ ਹੋਈ ਆ ਨਾ, ਫਿਰ ਸੁਖਬੀਰ ਉਹਨੂੰ ਕਹੇ ਵੀ ਕੱਟ ਕੇ ਸਾਡੀ ਕਿਵੇਂ ਪਾਈ ਓਏ, ਕਹਿ ਸਕਦਾ ਬੰਦਾ ਹੁਣ ਤੇ ਮੇਰੀ ਗੱਲ ਕੋਈ ਕੱਟ ਕੇ ਪਾਵੇ ਤੇਰੀ ਜ਼ਿੰਮੇਵਾਰੀ ਹੈ, ਤੂੰ ਫੜੇਗਾ ਉਹਨੂੰ ਜਾ ਕੇ ਵੀ ਦੱਸ ਕਿਉਂ ਪਾਈ ਹੈ, ਮਤਲਬ ਮੈਂ ਤਾਂ ਕੁਝ ਨਹੀਂ, ਮੇਰੀ ਕਾਹਦੀ ਜ਼ਿੰਮੇਵਾਰੀ ਹੈ, ਇੰਟਰਵਿਊ ਆਉਣ ਯਾਰ ਹੋਊਗਾ, ਕੀ ਪਤਾ ਕਿਹੜਾ ਕਿੱਥੋਂ ਜਾ ਕੇ ਉਹ ਫਿਰ ਤੇਰੀ ਜ਼ਿੰਮੇਵਾਰੀ ਕਿਉਂ ਮੈਨੂੰ ਖਰਾਬ ਤਾਂ ਭਈ ਪ੍ਰਧਾਨ ਨਾਲ ਲੜਾਉਣਾ, ਉਹ ਤਾਂ ਫਿਰ ਤਾਂ ਤੇਰੀ ਤਾਂ ਡਿਊਟੀ ਬਣਦੀ ਹੈ ਨਾ ਵੀ ਮੈਨੂੰ ਪ੍ਰਧਾਨ ਕਿਉਂ ਗੁੱਸੇ ਕਰ ਦੇਂਗਾ, ਮਤਲਬ ਉਹਦਾ ਵੀ ਸਾਨੂੰ ਆਪ ਚੰਤੂ ਤੂੰ ਮੈਂਦੀ ਨਹੀਂ ਅਸੀਂ ਤਾਂ ਤੂੰ ਮੈਂ ਕਰਾਈ ਨਹੀਂ ਤੁਹਾਡੀ, ਤੁਸੀਂ ਤਾਂ ਆਪ ਹੀ ਨਹੀਂ ਇਕੱਠੇ ਬੈਠ ਕੇ ਰਾਜੀ ਹੈਗੇ, ਤੁਸੀਂ ਦੱਸੋ ਵੀ ਕਿੱਥੇ ਤੁਸੀਂ ਕਹਿ ਰਹੇ ਹੋ ਵੀ ਅਸੀਂ ਇਕੱਠੇ ਬੈਠਦੇ ਆਂ, ਅਸੀਂ ਇਕੱਠੇ ਜਾ ਕੇ ਅੰਦੋਲਨ ਲੜਦੇ ਆਂ, ਅਸੀਂ ਤਿਆਰ ਆਂ ਅੰਦੋਲਨ ਲੜਨ ਨੂੰ, ਅੰਦੋਲਨ ਬੈਠੀ ਨਹੀਂ ਘਰੀ ਨਹੀਂ, ਖਨੌਰੀ ਬਾਰਡਰ ਤੇ ਮੇਰੀ ਗੱਲ ਸੁਣੋ, ਖਨੌਰੀ ਬਾਰਡਰ ਤੇ ਇੱਕ ਮੁੰਡਾ ਮਰ ਗਿਆ, ਖਨੌਰੀ ਬਾਰਡਰ ਤੇ ਭੰਨ ਤੋੜ ਹੋ ਗਈ ਟਰੈਕਟਰ ਟਰਾਲੀਆਂ ਦੀ, ਦੱਸੋ ਤੁਹਾਡਾ ਕਿੱਥੇ ਬਿਆਨ ਆਇਆ? ਕੋਈ ਅੱਜ ਤੱਕ ਨਹੀਂ ਖਿੱਦੀ ਰਹੀ ਸਾਰੇ ਬਿਆਨ ਨੇ ਉਹਦੇ ਮਤਲਬ ਉਹਨੂੰ ਸ਼ਰਧਾ ਦੇ ਫੁੱਲ ਭੇਟ ਵੀ ਕਰੀ ਨੇ ਵੱਡੀ ਮੀਟਿੰਗ 'ਚ ਤੇ ਨਿਖੇਧੀ ਵੀ ਕਰੀ ਆ, ਪਹਿਲਾਂ ਵੀ ਉਦੋਂ ਨਿਖੇਧੀ ਕਰੀ। ਅਸੀਂ ਉਹਦੇ ਜਿੱਦੇ ਇਹਨਾਂ ਤੇ ਹਮਲਾ ਹੋ ਗਿਆ ਅਥਰੂਗਾ ਛੜ ਤੇ 3 ਘੰਟੇ ਲਈ ਟੂਬਲ 'ਚ ਖੋਲੇ ਵੀ ਫ੍ਰੀ ਕਰਤੇ, ਗ੍ਰਾਹ ਵਾਲਿਆਂ ਨੇ 4 ਘੰਟੇ ਰੀਲਾਂ ਰੋਕੀਆਂ, ਫਿਰ 3 ਦਿਨਾਂ ਲਈ ਸੀ ਭਾਰਤੀ ਜਨਤਾ ਪਾਰਟੀ ਜਿਹੜੇ ਪ੍ਰਧਾਨਾਂ ਤੱਕ ਉਹਨਾਂ ਦੇ ਘਰਾਂ ਦੇ ਬਾਰਗੇ ਧਰਨੇ ਰੱਖੇ, ਨਾਲ ਹੀ ਸਾਡੇ ਗ੍ਰਾਹਾਂ ਨੇ ਰੱਖੇ, ਫਿਰ ਆ ਵੱਡੀ ਮੀਟਿੰਗ ਸੱਦ ਕੇ ਕਮੇਟੀ ਬਣਾਤੀ, ਇੱਥੇ ਇੰਨਾ ਕੁਝ ਕਰ ਸਕਦਾ, ਤੁਸੀਂ ਕਰ ਸਕਦੇ। ਹੁਣ ਫੇਰ ਟੋਲ ਪਲਾਜ਼ੇ ਓਪਨ ਨੇ? ਨਹੀਂ ਹੁਣ ਨਹੀਂ ਜੀ, ਕਿਹੜਾ ਵਾਪਸ ਲੈ ਜੀ, ਵਾਪਸ ਲੈ ਲੈ। ਹੁਣ ਫਿਰ ਅਗਲਾ ਐਕਸ਼ਨ ਕੀ ਆ ਤੁਹਾਡਾ? ਅਗਲਾ ਐਕਸ਼ਨ ਏਕਤਾ ਦਾ। ਏਕਤਾ ਤੁਸੀਂ ਹੱਥ ਬਣਾਓਗੇ ਜਾਂ ਉਹ ਬਣਾਓਗੇ? ਅਸੀਂ ਕਮੇਟੀ ਬਣਾਤੀ, ਹੱਥ ਵਧਾ ਲਿਆ। ਮਤਲਬ ਉਧਰੋਂ ਡੱਲੇਵਾਲ ਸਾਹਿਬ ਨੇ ਬਣਾਈ ਹੈ, ਡੱਲੇਵਾਲ ਸਾਹਿਬ ਆਪਦੀ ਕਮੇਟੀ ਨੂੰ ਕਹੀ ਉਹਨਾਂ ਨਾਲ ਜਾ ਕੇ ਗੱਲ ਕਰੋ, ਮਤਲਬ ਇਹ ਕੋਈ ਹੈਂਕੜਬਾਜੀ ਤਾਂ ਨਹੀਂ? ਨਾ ਕਿਸੇ 'ਚ ਵੀ ਨਹੀਂ, ਨਾ ਇਸ ਗੱਲ 'ਚ ਕਿਸੇ 'ਚ ਵੀ ਨਹੀਂ, ਬਿਲਕੁਲ ਨਹੀਂ। ਤੁਸੀਂ 14 ਤਰੀਕ ਨੂੰ ਕਹਿ ਰਹੇ ਹੋ ਅਸੀਂ ਦਿੱਲੀ ਜਾਣਾ, ਅਗਲੇ ਮਹੀਨੇ ਤੁਹਾਨੂੰ ਵੜਨ ਦੇਣਗੇ ਦਿੱਲੀ 'ਚ? ਨਾ ਇਹ ਕੋਈ ਕੀ ਪਤਾ ਬਣਨ ਦੇਣਾ ਨਾ, ਬੜੀ ਪਤਾ ਨਹੀਂ। ਤੁਸੀਂ ਮਹਾ ਪੰਚਾਇਤ ਰੱਖ ਦਿੱਤੀ ਹੈ? ਹਾਂ ਪਰ ਅਸੀਂ ਟਰੈਕਟਰ ਨਹੀਂ ਲੈ ਕੇ ਜਾਂਦੇ, ਅਸੀਂ ਰੇਲਾਂ ਰਾਹੀਂ ਜਾਈਏ, ਅਸੀਂ ਆਪਦੀਆਂ ਗੱਡੀਆਂ ਰਾਹੀਂ ਜਾਈਏ, ਕਾਸੇ ਰਾਹੀਂ ਜਾਈਏ, ਜੇ ਜਾਣ ਦਿਓ ਸਰਕਾਰ, ਟਰੈਕਟਰ ਨਹੀਂ ਲੈ ਕੇ ਜਾਂਦੇ ਇਸ ਮਹਾ ਪੰਚਾਇਤ 'ਚ। ਇਹ ਕੱਲ ਨੂੰ ਅਸੀਂ ਸਾਰੀਆਂ ਮਤਲਬ ਪੰਜਾਬ ਦੇ ਵਿੱਚ ਕੀ ਭਾਰਤ ਪੱਧਰ ਦੀ ਜਿੱਥੇ ਸਾਡੇ ਵਰਕਰ ਨੇਗੇ ਸੜਕਾਂ ਤੇ ਟਰੈਕਟਰ ਖੜਾਉਣਗੇ, ਮਾਰਚ ਨਹੀਂ ਕਰਦੇ। ਚੋਣ ਜਾਬਤਾ ਵੀ ਲੱਗ ਗਿਆ? ਚੋਣ ਜਾਬਤਾ ਸਾਨੂੰ ਕੀ ਕਹਿੰਦਾ, ਮੈਂ ਡੱਲਿਆ ਸਾਹਿਬ ਨੂੰ ਕਹਿਣਾ ਚਾਹੁੰਦਾ, ਲੱਗ ਜੇ, ਅਸੀਂ ਕੀ ਇਲੈਕਸ਼ਨ ਲੜਨੀ ਹੈ, ਇਹ ਤਾਂ ਖੱਟੀ ਦਾ ਸਵਾਦ ਲੜੀ ਤਾਂ ਹੈ ਨਹੀਂ, ਖੱਟੀ ਦਾ ਸਵਾਦ ਦੇਖ ਲਿਆ, ਨਹੀਂ ਲੜੀ ਹੈ, ਮੈਂ ਹਾਂ ਲੜੀ ਹੈ, ਮੈਂ ਕਦੋਂ ਮੁੱਕਰਦਾ, ਲੜੀ ਹੈ 100 ਵਾਰੀ ਕਦੋਂ ਲੜੀ ਹੈ, ਪਰ ਅਸੀਂ ਗਾਹਾਂ ਨਹੀਂ ਲੜਨਾ। ਅਸੀਂ ਤਾਂ ਮੈਂ ਕਹਿੰਦਾ ਡੱਲਿਆ ਏਕਤਾ ਕਰੇ। ਇਹ ਪਤਾ ਲੱਗ ਗਿਆ ਵੀ ਕਿੰਨੇ ਕੁ ਪਾਣੀ 'ਚ ਨੇ ਕਿਸਾਨ ਲੀਡਰ? ਕਿਸਾਨ ਲੀਡਰ ਨਹੀਂ, ਲੋਕਾਂ ਦੀ ਰਾਏ ਹੁੰਦੀ ਹੈ, ਕਿਹੜੀ ਰਾਏ ਨੂੰ ਉਹ ਮਤਲਬ ਦਾ ਬੂਰਾ ਪਾਉਣਾ ਹੈਗਾ ਉਹਨਾਂ ਦੀ ਮਰਜ਼ੀ। ਮੈਂ ਕਹਿੰਦਾ ਉਹ ਲੋਕਾਂ ਦਾ ਫੈਸਲਾ ਮੈਂ ਹਜੇ ਵੀ ਠੀਕ ਸਮਝਦਾ। 70 ਸਾਲ ਦੇ ਮੁੱਢ ਪੱਟ ਤੇ ਲੋਕਾਂ ਨੇ ਜਿਹੜੇ ਕਹਿੰਦੇ ਸਾਨੂੰ ਕੋਈ ਪਾਰਟੀ ਦਾ, ਸਾਨੂੰ ਕੋਈ ਗਿਲਾ ਨਹੀਂ, ਸਾਨੂੰ ਵੋਟਾਂ ਨਹੀਂ ਪਾਈਆਂ, ਕੋਈ ਫਰਕ ਨਹੀਂ ਪੈਂਦਾ। ਹਾਂਜੀ, ਅਫਸੋਸ ਨਹੀਂ ਕੋਈ? ਨਾ ਬਿਲਕੁਲ ਨਹੀਂ ਕਿਸੇ ਅਫਸੋਸ, ਕਿਉਂਕਿ ਏਡੀਆਂ ਵੱਡੀਆਂ ਫੀਲਿੰਗਾਂ ਚੱਕੀਆਂ ਗਈਆਂ ਇੱਕ ਟਾਈਮ ਕਿ ਬਸ ਅਸੀਂ ਤਾਂ ਐਮਐਲਏ ਬਣ ਗਏ, ਅਸੀਂ ਤਾਂ ਮੁੱਖ ਮੰਤਰੀ ਬਣ ਗਏ। ਦੇਖੋ ਇਹ ਫੀਲਿੰਗ ਤਾਂ ਸੀ ਨਾ? ਨਹੀਂ ਵੇਲੇ ਵੇਲੇ ਦੇ ਰਾਗ ਸੀਗੇ ਵੀ ਕੀ ਬਣਨਾ ਕਿਸਾਨੀ ਅੰਦੋਲਨ 'ਚ ਜਦੋਂ ਤੁਸੀਂ ਨਾ ਦਿੱਤੀ ਫੀਲਿੰਗ ਤਾਂ ਹੈ। ਜਦੋਂ ਸਿੰਘੂ ਬਾਰਡਰ ਵਾਲੀ ਸਟੇਜ ਤੋਂ ਲੈ ਕੇ ਉਰੇ ਰਸੋਈ ਤੱਕ ਆਉਂਦੇ ਸੀ ਉਦੋਂ ਫੀਲਿੰਗ ਤਾਂ ਪੂਰੀ ਹੁੰਦੀ ਸੀ। ਪਹਿਲਾਂ ਇੱਕ ਦੱਸ, ਜੇ ਮੈਨੂੰ ਫੀਲਿੰਗ ਹੁੰਦੀ ਜਾਂ ਮੈਨੂੰ ਲਾਲਚ ਹੁੰਦਾ ਫਿਰ ਤਾਂ ਇਲੈਕਸ਼ਨ ਮੈਂ ਖੁਦ ਲੜਦਾ। ਮੈਂ ਆਪਦਾ ਸੈਕਟਰੀ ਲੜਿਆ, ਸੈਕਟਰੀ ਇਲੈਕਸ਼ਨ ਲੜੀ ਹੈ, ਕਿਸੇ ਵੱਡੇ ਲੀਡਰ ਨੇ ਰਾਜਾਂ ਨੇ ਲੜੀ ਹੈ, ਵੱਡੇ ਲੀਡਰ ਨੇ ਸਾਡੇ ਇਕੱਲੇ ਨੇ, ਹੋਰ ਕਿਸੇ ਨੇ ਦੂਜੇ ਨੰਬਰ ਦਾ ਤੀਜੇ ਨੰਬਰ ਦੇ ਲੀਡਰ ਨੇ ਇਲੈਕਸ਼ਨ ਲੜੀ ਹੈ। ਜੇ ਮੈਨੂੰ ਕੋਈ ਲਾਲਚ ਹੁੰਦਾ ਫਿਰ ਤਾਂ ਮੈਂ ਟਿਕਟ ਮੈਨੂੰ ਮਿਲ ਸਕਦੀ, ਮੈਨੂੰ ਕੋਈ ਦੇਣੀ ਨਹੀਂ ਟਿਕਟ। ਇੱਕ ਵਾਰ ਫੀਲਿੰਗ ਜੀ ਆਉਂਦੀ ਸੀ? ਨਹੀਂ ਮੇਰੀ ਗੱਲ, ਮੈਂ ਤੈਨੂੰ ਜਿਹੜੀ ਗੱਲ ਕਹੀ ਜਿਹੜੀ ਉੱਥੇ ਅੰਦੋਲਨ ਦੇ ਵਿੱਚ ਜਿਹੜੀ ਮੈਂ ਤੈਨੂੰ ਗੱਲ ਕਹਿਣਾ ਚਾਹੁੰਦਾ ਨਾ ਵੀ ਮੈਂ ਤਾਂ ਇਲੈਕਸ਼ਨ ਲੜੀ ਨਹੀਂ, ਪਰ ਜਦ ਲੜ ਲਈ ਚਲੋ ਕੁਛ ਵੀ ਹੋਗਾ ਉਹ ਨਿਬੜ ਗਿਆ ਕੰਮ ਦੇ ਲਿਆ। ਹੁਣ ਤਾਂ ਤੁਸੀਂ ਸਾਨੂੰ ਵੀ ਵਧੀਆ ਗੱਲ ਹੈ, ਤੂੰ ਜਿਹੜੇ ਮੈਨੂੰ ਕਹਿੰਦਾ ਵੀ ਏਕਤਾ ਕਰੋ, ਇਹ ਮਾੜੀ ਗੱਲ ਨਹੀਂ, ਇਹ ਇੱਕ ਅੰਦੋਲਨ ਦੇ ਚ ਯੋਗਦਾਨ ਹੈ। ਇਹੀ ਗੱਲ ਡੱਲਿਆ ਨੂੰ ਵੀ ਏਕਤਾ ਕਰ। ਤੁਸੀਂ ਕਹਿੰਦੇ ਰਹਿੰਦੇ ਪੱਤਰਕਾਰ ਲੜਾਉਂਦੇ ਆ, ਅਸੀਂ ਤਾਂ ਤੁਹਾਡੀ ਏਕਤਾ ਕਰ ਰਹੇ ਨਹੀਂ, ਜੇ ਉਹ ਲੜਾਉਣੇ ਵੀ ਹੋ, ਏਕਤਾ ਵੀ ਕਰਾਉਂਦੇ ਹੋ, ਸਾਰਾ ਕੁਝ ਚੱਲਦਾ ਹੈਗਾ। ਇਹ ਕਿ ਤੂੰ ਮਾੜਾ ਜਿਹਾ ਜ਼ੋਰ ਲਾ ਇਸ ਗੱਲ ਤੇ। ਨਹੀਂ ਅਸੀਂ ਕਿਉਂ ਲਾਈਏ, ਤੁਸੀਂ ਲਾਓ ਨਾ ਜੋ। ਅਸੀਂ ਕਿਉਂ ਲਾਈਏ? ਅਸੀਂ ਸਵਾਲ ਕਰ ਸਕਦੇ ਹਾਂ, ਤੁਹਾਨੂੰ ਕਰ ਸਕਦੇ ਹਾਂ ਜਾਂ ਡੱਲੇਵਾਲ ਸਾਹਿਬ ਨੂੰ ਕਰ ਸਕਦੇ ਹਾਂ। ਅਸੀਂ ਕਮੇਟੀਆਂ ਬਣਾਤੀਆਂ, ਉਹ ਡੱਲਿਆ ਨਹੀਂ ਬਣਾਤੀ, ਅਸੀਂ ਬਣਾਤੀ। ਮੈਂ ਅੱਜ ਕਰ ਲਾਂ ਫੋਨ, ਕੱਲ ਨੂੰ ਕਰ ਲਾਂ, ਸੀਨੀਅਰ ਲੀਡਰ ਕਰੂੰਗੀ, ਛੇਤੀ ਤੋਂ ਮੀਟਿੰਗ ਕਰੋ, ਕਰਨ ਜਾ ਫੋਨ ਮੈਂ ਕਰਨਾ ਹੈ ਛੇਤੀ ਤੋਂ ਛੇਤੀ। ਇਹ ਗੱਲ ਹਾਂ, ਜੇ ਏਕਤਾ ਹੋ ਜਾਂਦੀ ਹੈ ਢਿੱਲੋਂ ਸੁੱਕ ਸਕਦਾ, ਦੁਬਾਰੇ ਨੱਕ 'ਚ ਦਮ ਕਰ ਦਾਂਗੇ ਸਰਕਾਰ ਦੀ, ਚਿੰਤਾ ਨਾ ਕਰੀ। ਐਨ ਅੰਦੋਲਨ ਨੂੰ ਚਲਾਵਾਂਗੇ ਤਰੀਕੇ ਨਾਲ ਵਧੀਆ, ਮਤਭੇਦ ਸਾਰੇ ਛੱਡ ਦਾਂਗੇ। ਮਤਲਬ ਕੁਛ ਕਿਸੇ ਨੇ ਗਾਲ ਕੱਢੀ, ਕਿਸੇ ਨੂੰ ਕੁਛ ਕਿਹਾ, ਸਾਨੂੰ ਕਿਹਾ, ਅਸੀਂ ਕਿਹਾ, ਜਿਵੇਂ ਉਹ 2 ਦਿਨ ਦਿੱਲੀ ਲੜ ਕੇ ਹਟ ਗਏ ਨਾ ਬੋਲਣ, ਮੁੜ ਕੇ 2 ਦਿਨ ਹੀ ਬੋਲੇ ਸੀ, ਉਧਰੋਂ ਅਸੀਂ ਮੁੜ ਕੇ ਬੰਦ ਕਰਤਾ। ਇਹੀ ਹੁਣ ਕਰਾਂਗੇ ਵੀ ਮਗਰਲੀ ਗੱਲ ਹੀ ਨਹੀਂ ਛੇੜਨੀ ਮਿੱਤਰੋ, ਠੀਕ ਹੈ ਨਾ ਗੱਲ। ਗੈਰ ਰਾਜਨੀਤਿਕ ਤੇ ਸਿਆਸੀ ਅਸੀਂ ਇਕੱਠੇ ਹੋ ਜਾਈਏ। ਅਫਸੋਸ ਹੁੰਦਾ ਕਿਵੇਂ ਕਿ ਅਸੀਂ ਘਰਾਂ 'ਚ ਬੈਠੇ ਆ, ਸਾਡੇ ਨਾਲ ਦੇ ਨਾ ਘਰੇ ਬੈਠੇ ਨਹੀਂ, 3 ਦਿਨਾਂ ਲਈ ਰੂਪ ਖੋਲੀ ਕਰੇ ਨੇਗੇ,
ਤੇ 3 ਦਿਨ ਲਈ ਇਹਨੇ ਘਰ ਘੇਰ ਕੇ ਰੱਖੇ ਨੇਗੇ, ਘੇਰ ਕੇ ਕਦੀ ਧਰਨਾ ਦੇ ਕੇ ਰੱਖੇ ਨੇਗੇ। ਕੱਲ ਨੂੰ ਫਿਰ ਸੜਕਾਂ 'ਤੇ ਉਤਰਿਆ, ਫਿਰ ਜਲਦੀ ਮੀਟਿੰਗ ਫੇਰ ਸਕਦਾ। ਘਰੇ ਬੈਠੇ ਕਦੋਂ ਨਾ ਬੈਠੀਏ ਨਾ ਬੈਠਣ ਦੇਣਾ, ਬਿਲਕੁਲ ਵੀ ਨਹੀਂ। ਕਹਿੰਦੇ ਵੀ ਜਿਹੜੇ ਬੰਦੇ ਅੰਦੋਲਨ ਲੜ ਕੇ ਆਉਂਦੇ ਨੇ ਉਹਨਾਂ ਦਾ ਜੀ ਨਹੀਂ ਲੱਗਦਾ ਹੁੰਦਾ ਘਰੇ। ਨਹੀਂ, ਉਹ ਤਾਂ ਜਦੋਂ ਜਿਹੜੇ ਲੜਨ ਵਾਲੇ ਲੋਕ ਹੈ, ਹੁਣ ਤੁਹਾਡੀ ਪ੍ਰੈਸ ਹੈ, ਤੁਹਾਨੂੰ ਕਿਹੜਾ ਖੜਨਾ ਮਿਲਦਾ ਵੀ ਜਾਓ ਜੇ ਫਲਾਣੇ ਕੋਲ ਗੱਲ ਕਰਕੇ ਆਓ। ਸਾਡਾ ਵੀ ਇਹੀ ਰਹਿੰਦਾ ਵੀ ਸੰਘਰਸ਼ ਦੇ ਰਾਹ 'ਚ ਰਹੀਏ, ਲੱਗੇ ਹੋਇਆ, ਕੋਈ ਇਹੋ ਜਿਹੀ ਗੱਲ ਨਹੀਂ। ਸੰਘਰਸ਼ਾਂ ਦੇ ਰਾਹ ਬੜੇ ਔਖੇ ਨੇ। ਇਹ ਮੈਂ ਕਦੋਂ ਕਹਿੰਦਾ ਸੌਖੇ ਨੇ? ਉਹ ਤਾਂ ਪ੍ਰੈਸ ਕਿਹੜਾ ਸੌਖੀ ਹੈ? ਬੰਬਾਂ ਦੇ ਵਿੱਚ ਤੁਸੀਂ ਵੀ ਰਹੇ ਹੋ ਉੱਥੇ, ਉਹਨਾਂ ਤੂੰ ਤਾਂ ਸੋਨੂੰ ਵੀ ਚੜਿਆ। ਸਾਡਾ ਤਾਂ ਕੰਮ ਨਹੀਂ ਖਾਣੇ ਖਾੜ ਜੱਕਾ, ਫਿਰ ਸਾਡਾ ਕੰਮ ਹੈ ਲੜਨਾ। ਤੂੰ ਤਾਂ ਸੋਨੂੰ ਵੀ ਉਹਨਾਂ ਚੜਿਆ। ਮੈਂ 2 ਦਿਨ ਪੱਤਰਕਾਰ ਨਾਲ ਮੇਰੀ ਗੱਲ ਹੋਈ ਆ, ਕਹਿੰਦੇ ਮਰਨ ਵਾਲੇ ਹੋ ਗਏ ਸੀਗੇ, ਤੇ ਵਿੱਚ ਹੀ ਹੋਏਗਾ, ਤੈਨੂੰ ਉੱਤੇ ਪਤਾ ਲੱਗ ਹੀ ਜਾਊਗਾ। ਸਾਹ ਨਹੀਂ ਆਉਂਦਾ ਉੱਥੇ, ਪਰ ਗਾਹਾਂ ਨੂੰ ਤਜਰਬਾ ਦੱਸਦਾ ਮੈਂ ਤੈਨੂੰ। ਇੱਕ ਪਾਣੀ ਦੀ ਬੋਤਲ, ਇੱਕ ਗਿੱਲਾ ਕੱਪੜਾ, ਇੱਕ ਜੇਬ 'ਚ ਨੂਣ, 3 ਚੀਜ਼ਾਂ ਜ਼ਰੂਰ ਰੱਖੇ। ਨਹੀਂ ਉਹਦਾ ਚਲੋ ਅਕਾਲ ਪੁਰਖ ਨੇ ਅਗਵਾਈ ਕਰਨੀ ਹੈ। ਨਹੀਂ ਦੇਖੋ ਅਕਾਲ ਪੁਰਖ ਸਮਾਨ ਤਾਂ ਨਹੀਂ ਦਿੰਦਾ, ਅਕਾਲ ਪੁਰਖ ਤਾਂ ਜਦ ਆਪਾਂ ਨੂੰ ਜਾਣਾ ਪਊ। ਮੇਰਾ ਕਹਿਣ ਦਾ ਗਾਹਾਂ ਨੂੰ ਤਜਰਬੇ ਆ ਮਤਲਬ ਕਰਨਾ ਚਾਹੀਦਾ। ਉਹ ਮੁੰਡਿਆਂ ਨੇ ਬਹੁਤ ਹਿੰਮਤ ਕਰੀ ਹੈ, ਉਹਨਾਂ ਨੂੰ ਉਹਨਾਂ ਭਖਣ ਨਹੀਂ ਤਾਂ, ਜਿਹੜੀ ਉਹ ਗਿੱਲੀਆਂ ਬੋਰੀਆਂ ਸੜਦੇ ਸੀ, ਜਿਹੜਾ ਤਜਰਬਾ ਤਾਂ ਉਹਨਾਂ ਨੂੰ ਵੀ ਕਰਿਆ। ਜਿਹੜਾ ਥੋੜ੍ਹਾ ਜਿਹਾ ਇੱਕ ਪਹਿਲਾਂ ਜ਼ਿਆਦਾ ਲਲਕਰਾ ਮਾਰਤਾ ਵੀ ਅਸੀਂ ਵੱਡੀਆਂ ਮਸ਼ੀਨਾਂ ਲੈ, ਉਹ ਤੇ ਸਰਕਾਰ ਤਿੱਖੀ ਕਹਿੰਦੀ ਹੈ ਜਾਂ ਮਜ਼ਬੂਤ ਕਹਿੰਦੀ ਹੈ, ਮਜ਼ਬੂਤੀ ਕਰ ਲਈ। ਜੰਗ ਹਮੇਸ਼ਾ ਵਾਸਤੇ ਗੁਪਤ ਲੜੀ ਨਹੀਂ ਹੁੰਦੀ ਹੈ, ਜੇ ਕੋਈ ਜੰਗ ਲੜਨੀ ਵੀ ਹੁੰਦੀ ਹੈ ਦੱਸਣਾ। ਤੁਹਾਡੀ ਇੱਕ ਚੀਜ਼ ਹੋਰ ਵੀ ਵਾਇਰਲ ਹੋ ਰਹੀ ਹੈ, ਕਹਿੰਦੇ ਕਿ ਸਾਨੂੰ ਤਾਂ ਮਾਰਕਸ ਨੇ ਦੱਸਿਆ ਕਿ ਜੇ ਦੁਸ਼ਮਣ 4 ਕਦਮ ਅੱਗੇ ਵੱਧਦਾ ਤਾਂ 2 ਕਦਮ ਪਿੱਛੇ ਹੋ। ਬਿਲਕੁਲ 100% ਗੱਲ ਹੈ, ਬਿਲਕੁਲ। ਦੁਸ਼ਮਣ ਦੀ ਅੱਖ ਦੇਖਣੀ ਪਊ ਤੁਹਾਨੂੰ। ਪਰ ਸਿੱਖ ਸਪਿਰਿਟ ਤਾਂ ਨਹੀਂ ਕਹਿੰਦੀ ਹੈ, ਸਿੱਖ ਸਪਿਰਿਟ ਤਾਂ ਨਹੀਂ ਕਹਿੰਦੀ। ਉਹ ਤਾਂ ਕਹਿੰਦੀ ਕਿ ਵੀ ਬਾਬਾ ਬੋਤਾ ਸਿੰਘ, ਗਰਜਾ ਸਿੰਘ ਵਰਗੇ ਵੀ ਪੈਦਾ ਕਰੇ ਨੇ। ਨਾ ਨਾ ਨਾ, ਮੇਰੀ ਗੱਲ ਸੁਣ ਲੈ। ਮੇਰਾ ਕਹਾ ਜਿੰਨੀਆਂ ਜੰਗਾਂ ਲੜੀਆਂ ਗਈਆਂ ਸਿੱਖਾਂ ਵੱਲੋਂ, ਇੱਕ ਤਰ੍ਹਾਂ ਦੀਆਂ ਗੁਪਤ ਤੌਰ 'ਤੇ ਲੜੀਆਂ ਗਈਆਂ ਨੇ। ਮਤਲਬ ਦੁਸ਼ਮਣ ਨੂੰ ਪਤਾ ਨਹੀਂ ਲੱਗਣ ਦਿੱਤਾ, ਉਹਦੀ ਪਤਾ ਲੱਗਦਾ ਜੀ ਝਟਕ ਕੇ ਰਾਤ ਨੂੰ ਵਾਪਸ ਆ ਗਈ। ਗੁਪਤ ਤੌਰ 'ਤੇ ਚਮਕੌਰ ਦੀ ਗੜੀ ਦੀ ਜੰਗ ਲੜੀ ਗਈ ਆ, ਉਹ ਤਾਂ ਫਿਰ 1.25 ਲੱਖ ਨਾਲ ਇੱਕ ਲੜਾਤਾ ਸੀ। ਉਹ ਸਿੱਧੀ ਲੜੀ ਗਈ ਹੈ। ਮੇਰੀ ਗੱਲ ਸੁਣ, ਜੇ ਆਪਾਂ ਗੱਲ ਕਰੀਏ ਉਹ ਸਿੱਧੀ ਲੜੀ, ਉਹ ਠੀਕ ਆ, ਉਹ ਸਿੱਧੀ ਵੀ ਲੜੀ ਗਿਆ। ਉੱਥੇ ਫਿਰ ਨੁਕਸਾਨ ਵੀ ਵੱਡਾ ਹੋਇਆ। ਜੇ ਆਪਾਂ ਗੱਲ ਕਰ ਲਈਏ, ਘੇਰੇ ਜਾ ਕੇ ਰਾਸ਼ਨ ਨਹੀਂ ਮਿਲਿਆ, ਰੋਟੀ ਨਹੀਂ ਮਿਲੀ, ਨੁਕਸਾਨ ਤਾਂ ਹੋਈ ਗਿਆ ਨਾ। ਮਤਲਬ ਜੇ ਥੋੜ੍ਹਾ ਜਿਹਾ ਚੁੱਪ ਚਪੀਤੇ ਜਾਂਦੇ ਇਹ, ਇੰਨਾ ਸ਼ਾਇਦ ਉਹ ਨਾ ਉਹ ਕਰਦੇ। ਉਹਨਾਂ ਦਾ ਸਾਡਾ ਯਾਰ 2 ਗੱਲਾਂ ਕਰੀਆਂ ਵੀ ਪਹਿਲੀ ਵਾਰ ਤੁਸੀਂ ਦਿੱਲੀ ਆ ਗਏ ਹੈ, ਤੁਹਾਨੂੰ ਅਸੀਂ ਦਿੱਲੀ ਨਹੀਂ ਆਉਣ ਦਿੱਤਾ। ਇੱਕ ਤਾਂ ਸਾਡੀ ਉਹਨਾਂ ਨੇ ਇਹ ਗੱਲ ਤੋੜੀ ਪੁੱਜਾਂ ਨੂੰ ਕੀ ਕਹਾ, ਇਹੀ ਗੱਲ ਹੈਗੀ। ਆਊਗਾ ਸਮਾਂ, ਜਾਵਾਂਗੇ ਦਿੱਲੀ ਵੀ ਕਿਤੇ ਨਾ। ਵੜਨ ਦੇਣਗੇ ਤੁਹਾਨੂੰ ਦਿੱਲੀ? ਇਹੀ ਸਵਾਲ। ਹਜੇ ਨਹੀਂ ਢਿੱਲੋਂ। ਮੈਂ ਨਾ, ਮੈਨੂੰ ਛੋਟੇ ਭਾਈ ਨੇ ਪੁੱਛਿਆ ਸੀ, ਕਹਿੰਦਾ ਇਹ ਲੜਾਈ ਦਾ ਕੀ ਹਿਸਾਬ ਹੁੰਦਾ? ਮੈਂ ਕਿਹਾ ਲੜਾਈ 10 ਸਾਲ ਤੋਂ ਲੈ ਕੇ 15 ਸਾਲ ਤੱਕ ਸਰਗਰਮ ਹੁੰਦੀ ਹੈ, ਤੁਰਤ ਨਹੀਂ ਹੁੰਦੀ। ਮੈਂ ਕਿਹਾ ਕੇਰਾਂ ਲੋਕ ਲੜਦੇ ਨੇ ਚੜ੍ਹ ਕੇ, ਫਿਰ 10-15 ਸਾਲ ਤੋਂ ਪਿੱਛੇ ਲੱਗਦੇ। ਮੈਂ ਇਤਿਹਾਸ ਦੀਆਂ ਗੱਲਾਂ ਦੱਸ ਸਕਦਾ ਹੈਗਾ। ਹੁਣ ਅਸੀਂ ਲੜ ਕੇ 2-2.5 ਸਾਲ ਹੀ ਹੋਣਗੇ ਆਪਾਂ ਨੂੰ ਲੜ ਕੇ ਆਇਆ ਨੂੰ, ਤੇ ਨਾਲ ਦੀ ਨਾਲ ਸ਼ੁਰੂ ਖੱਟਿਆ ਕੀ ਆ 2.5 ਸਾਲਾਂ 'ਚ? ਖੱਟਿਆ 3 ਕਾਲੇ ਕਾਨੂੰਨ ਵਾਪਸ, ਜਿਹੜੇ ਵੱਡੇ ਜਿਹੜੇ ਉਹਦਾ ਤੁਹਾਡੇ ਤੋਂ ਤਾਂ ਪੁੱਛੇ ਨਹੀਂ ਗਿਆ। ਉਹ ਤਾਂ ਪ੍ਰਧਾਨ ਮੰਤਰੀ ਸਾਹਿਬ ਨੇ ਖੁਦ ਹੀ ਕਹਿਤਾ ਸੀ ਕਿ ਕਈਆਂ ਨੂੰ ਮੈਂ ਸਮਝਾ ਨਹੀਂ ਸਕਿਆ ਵੀ ਇਸੇ ਕਰਕੇ ਵਾਪਸ ਲੈ ਰਹੇ ਆ ਇਹ ਚੀਜ਼। 2 ਮੱਲ ਘੋੜਦੇ ਹੁੰਦੇ ਨੇ, ਇੱਕ ਮੱਲ ਥੋੜਾ ਜਿਹਾ ਕਮਜ਼ੋਰ ਹੁੰਦਾ, ਜਿਹੜਾ ਤਾਕੜਾ ਹੁੰਦਾ ਉਹਨੂੰ ਢਾਉਂਦਾ ਨਹੀਂ। ਤੁਸੀਂ ਤਾਂ ਉਸ ਦਿਨ ਮੇਰੀ ਗੱਲ ਤਾਂ ਸੁਣ ਲੈ, ਉਹਦਾ ਇੱਥੋਂ ਹੱਥ ਦੱਬ ਕੇ ਖੜੇ ਨੂੰ ਮਨਾ ਆਉਂਦਾ, ਉਹਨੂੰ ਕਹਿੰਦੇ ਵੀ ਖੜਾ ਮਨਾ ਲਿਆ। ਮੋਦੀ ਅਸੀਂ ਖੜਾ ਮੰਨ ਲਿਆ, ਜੇ ਮੋਦੀ ਨੇ ਪਹਿਲਾਂ ਕਰਨ ਤੋਂ ਪਹਿਲਾਂ ਹੀ ਕਰ ਦਿੰਦਾ। ਤੁਸੀਂ ਤਾਂ ਉਸ ਦਿਨ ਚੰਡੀਗੜ੍ਹ ਸੀ, ਜਿੱਦਾਂ ਮੀਟਿੰਗ ਚੱਲ ਰਹੀ ਸੀ ਤੁਹਾਡੀ, ਜਿੱਦਣ ਐਲਾਨ ਹੋਇਆ? ਨਹੀਂ, ਮੈਂ ਮਾਨਸਾ ਸੀ। ਮੈਂ ਪੰਜਾਬ 'ਚ ਹੀ ਸੀ। ਮਾਨਸਾ ਮੈਂ 9 ਵਜੇ ਗੱਡੀ ਚੜ੍ਹਨਾ ਸੀ। ਇੱਕ ਮੈਨੂੰ ਪੱਤਰਕਾਰ ਦੇ ਕਿਸੇ ਦਾ ਫੋਨ ਆਇਆ, ਵੱਡੇ ਦਾ, ਮਤਲਬ ਫਿਰ ਹੁਣ ਯਾਦ ਨਹੀਂ ਕਿਹੜੇ ਦਾ ਆਇਆ, ਤੇ ਉਹ ਕਹਿੰਦਾ ਵੀ ਐਲਾਨ ਹੋਣ ਵਾਲਾ। ਮੈਂ ਸੜਾ ਕਹਿੰਦਾ ਨਾ ਵੀ ਮੈਨੂੰ ਨਹੀਂ ਲੱਗਦਾ ਹਜੇ ਕੋਈ ਗੱਲ ਹੋਊਗੀ। ਚੱਲ ਇਹਨੇ ਗੱਡੀ ਆ ਗਈ, ਮੈਂ ਚੜ੍ਹ ਗਿਆ, ਗੱਡੀ ਬੈਠਾ, ਉਹਦੀ ਐਲਾਨ ਹੋ ਗਿਆ। ਮਤਲਬ ਬਸ ਫਿਰ ਮੇਰਾ ਫੋਨ ਤਾਂ ਬੰਦ ਹੀ ਨਹੀਂ ਹੋਇਆ ਉੱਥੇ ਦਿੱਲੀ ਤੇ। ਇਹ ਐਡਾ ਵੱਡਾ ਚਿਹਰਾ ਬਣ ਜਾਣਾ ਰੁਲਦੂ ਸਿੰਘ ਮਾਨਸਾ ਦਾ, ਫਿਰ ਇੱਕਦਮ ਥੱਲੇ ਨੂੰ ਡਾਊਨਫਾਲ ਤੇ ਆ ਜਾਣਾ, ਇਹ ਕੀ ਕਾਰਨ ਬਣਿਆ? ਮੇਰੀ ਕਿਹੜਾ ਤਨਖਾਹ ਘਟ ਗਈ? ਮਤਲਬ ਵੀ ਮੈਂ ਥੱਲੇ ਆ ਗਿਆ, ਮੈਨੂੰ ਪਹਿਲਾਂ ਮੈਂ ਵੱਡਾ ਅਫਸਰ ਲੱਗਿਆ ਸੀ, ਹੁਣ ਮੈਨੂੰ ਛੋਟਾ ਲਾਤਾ। ਰੁਲਦੂ ਸਿੰਘ ਤਾਂ ਉਹੀ ਹੈ, ਉਹੀ ਮੇਰੇ ਕੋਲ ਪੱਤਰਕਾਰ ਇੱਕ ਰੋਜ਼ ਆਉਂਦੇ ਨੇ। ਮਤਲਬ ਜੇ ਮੈਂ ਛੋਟਾ ਚਿਹਰਾ ਹੁੰਦਾ, ਪੱਤਰਕਾਰ ਕਿਉਂ ਮੇਰੇ ਕੋਲ ਆਉਂਦੇ? ਤੇ ਤੋਂ ਪਹਿਲਾਂ 2 ਪਹਿਲਾਂ ਆ ਕੇ ਗਏ ਨੇ, 5 ਪਰਸੋਂ ਆ ਕੇ ਗਏ ਸੀ। ਉਹਨਾਂ ਨੇ ਵੀ ਪੁੱਛਿਆ ਕੋਈ ਸਵਾਲ? ਸਾਰੇ ਪੁੱਛੇ ਨੇ, ਮਤਲਬ ਹਾਂ ਪੂਰੇ ਜੱਜ ਕੇ। ਜੇ ਮੇਰਾ ਚਿਹਰਾ ਛੋਟਾ ਹੋਇਆ ਹੁੰਦਾ ਜਾਂ ਰੁਲਦੂ ਸਿੰਘ ਦਾ, ਫੇਰ ਤਾਂ ਮੈਨੂੰ ਛੱਡਦੇ, ਪੱਤਰਕਾਰ ਹੀ ਛੱਡਦਾ ਸੀ ਵੀ ਕੌਣ ਨੂੰ ਜਾਣਾ ਚਾਹੀਦਾ ਕੋਲੇ, ਬੁੜੇ ਕੋਲੇ ਛੱਡੋ ਪਰੇ। ਨਾ ਤਾਂ ਬੁੜੇ ਨੇ ਲੜਨਾ ਛੱਡਿਆ, ਤੇ ਨਾ ਮੇਰੇ ਕੋਲ ਸਤਿਕਾਰਯੋਗ ਪੱਤਰ ਆ ਹੁਣ ਹਟੇ ਨੇ। ਨਹੀਂ, ਅਸੀਂ ਤਾਂ 2 ਗੱਲਾਂ ਨੂੰ ਲੈ ਕੇ ਆਏ ਆ। ਇੱਕ ਤਾਂ ਵੀ ਤੁਸੀਂ ਦਿੱਲੀ ਕਦੋਂ ਜਾ ਰਹੇ ਹੋ, ਤੇ ਇੱਕ ਰਾਸ਼ਨ ਵਾਲੀ ਗੱਲ ਨੂੰ ਲੈ ਕੇ ਆਏ ਸੀ। ਦਿੱਲੀ 14 ਤਰੀਕ ਅਗਲੀ ਮਹੀਨੇ। ਹਾਂ, ਪੰਚਾਇਤ ਇੱਕ ਦਿਨ ਲਈ, ਨਾਲੇ ਇੱਕ ਦਿਨ ਲਈ ਇੱਕ ਦਿਨ ਲਈ। ਉੱਥੇ ਕਿੰਨੇ ਕੁ ਬੰਦੇ ਜਾਂਦੇ ਨੇ ਉਹ ਦੇਖ। ਕਹਿੰਦੇ ਧਾਰਾ 144 ਲਾਈ ਹੋਈ ਆ।
ਉਹ ਤਾਂ ਆਹੀ ਜਿਹੇ ਲੰਡੂ ਚੀਜ਼ਾਂ ਲਾਉਂਦੇ ਹੀ ਰਹਿੰਦੇ ਹੁੰਦੇ ਸਾਰਾ ਕੁਝ। ਤੂੰ ਦੇਖਿਆ ਉੱਥੇ ਸੁਪਰੀਮ ਕੋਰਟ ਨੇ ਕਮੇਟੀ ਨਹੀਂ ਬਣਾਤੀ ਸੀ ਵੀ ਆਹ ਸਮਝੌਤਾ ਕਰੂਗੀ, ਇਹ ਕਾਨੂੰਨਾਂ ਭਰਿਆ ਉਹ ਕਰੂਗੀ। ਕੀ ਕਿਹਾ ਸੀ ਫਿਰ ਵੀ ਅਸੀਂ ਕਿਸੇ ਦੀ ਨਹੀਂ ਮੰਨਦੇ, ਸਰਕਾਰ ਉਦੋਂ ਤਕੜੀ ਤਾਂ ਹੈ ਨਹੀਂ। ਦੇ ਦਿੱਤੀ ਜਵਾਬ। ਮੇਰੀ ਗੱਲ ਸਮਝੀ ਨਾ, ਇਹ ਲੜਨ ਆਏ ਰੁਕੋ। ਮੈਂ ਐ ਨਹੀਂ ਕਹਿੰਦਾ ਮੈਂ ਡੱਲੇ ਨੂੰ ਨਾ ਸਾਡੇ ਕਿਸੇ ਲੀਡਰ ਨੂੰ ਮੈਂ ਕਹਾਂ ਕੋਈ ਪੈਸਿਆਂ 'ਚ ਬੇਈਮਾਨ ਹੈ, ਨਾ ਡੱਲੇ ਵਾਲਾ ਬੇਈਮਾਨ ਹੈ, ਨਾ ਰਾਜੇ ਵਾਲਾ ਬੇਈਮਾਨ ਹੈ, ਕੋਈ ਵੀ ਬੇਈਮਾਨ ਨਹੀਂ। ਇਮਾਨਦਾਰੀ ਨਾਲ 40 ਸਾਲ ਦੇ ਉਹਦੇ ਘਰੋਂ ਕੰਮ ਛੱਡ ਕੇ ਲੱਗੇ ਹੋਏ ਹਾਂ ਅਤੇ ਲੱਗੇ ਰਹਾਂਗੇ, ਆਖਰੀ ਦਮ ਤੱਕ ਲੜਾਂਗੇ। ਮੇਰਾ ਕਹਿ ਲੈ 73 ਸਾਲ ਦੀ ਉਮਰ ਹੋ ਗਈ, 7 ਸਾਲ ਰੱਬ ਹੋਰ ਦਿਓ। ਕਿਤੇ ਇਹ ਤਾਂ ਨਹੀਂ ਹੈਗਾ ਵੀ ਨੌਜਵਾਨਾਂ ਦੀਆਂ ਲਾਸ਼ਾਂ ਤੇ ਰਾਜਨੀਤੀ ਖੇਡੀ ਜਾਂਦੀ ਹੈ। ਗਲਤ ਹੈ ਗੱਲ, ਗਲਤ ਹੈ। ਢਿੱਲੋਂ ਮੇਰੀ ਗੱਲ ਤਾਂ ਸੁਣ ਲੈ। ਚੱਲ ਸਾਡਾ ਡੱਲਿਆ ਸਾਹਿਬ ਨੇ ਇੱਕ ਅੰਦੋਲਨ ਸ਼ੁਰੂ ਕਰ ਲਿਆ, ਇੱਕ ਸਾਡਾ ਨੌਜਵਾਨ ਸ਼ਹੀਦ ਹੋ, ਇੱਕ ਹੋ ਗਿਆ ਨਾ। ਡੱਲਿਆਂ ਨੂੰ ਗਾਲਾਂ ਕੱਢੀ ਜਾਂਦੇ ਨੇ, ਮੈਂ ਦੇਖੀ ਜਾਂਦਾ ਵੀਡੀਓ, ਉਹਨੇ ਮਰਵਾ ਤੇ ਪੁੱਤ ਇਹਨੇ ਆ ਕਰਤਾ। ਅੱਜ ਹੀ ਅਖਬਾਰ 'ਚ ਖਬਰ ਹੋਈ ਹੈ, ਪਤਾ ਨਹੀਂ ਗੰਗਾ 'ਤੇ ਨਹਾਉਣ ਜਾਂਦੇ, ਕਿੱਥੇ ਨਹਾਉਣ ਜਾਂਦੇ ਸੀ, ਟਰਾਲੀ ਉਲਟ ਗਈ, 24 ਮਰ ਗਏ। ਫਿਰ ਉਹ ਧਾਰਮਿਕ ਲੋਕਾਂ ਨੂੰ ਕਿਉਂ ਨਹੀਂ ਪੁੱਛਦੇ ਤੁਸੀਂ ਜਾ ਕੇ ਵੀ ਆਹ ਕੀ ਕਰੀ ਜਾਂਦੇ ਹੋ, ਕਿਉਂ ਲੋਕਾਂ ਨੂੰ ਪੁੱਠੇ ਰਸਤੇ ਪਾਉਂਦੇ ਹੋ? ਉਹ 24 ਮਰ ਗਏ, ਕੋਈ ਨਹੀਂ ਉਹਨੂੰ ਪੁੱਛਦਾ ਵੀ ਇਹਨਾਂ ਨੇ ਸੱਦ ਕੇ ਜਾਂ ਕੋਈ ਆਹ ਕਰਕੇ ਮਤਲਬ ਪਖੰਡਬਾਜ਼ੀ ਕਰਕੇ ਮਾਰਤੇ, ਮਤਲਬ ਉਹਦਾ ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਪਿਛਲੇ ਅੰਦੋਲਨ ਦੇ ਵਿੱਚੋਂ ਕੀ ਸਿੱਖਿਆ? ਤੇ ਯਾਰ ਪਿਛਲੇ ਕੋਈ 40 ਸਾਲ ਦੇ ਲੱਗੇ ਹੋਏ ਸਿੱਖਣ ਨੂੰ ਤਾਂ ਸਾਰਾ ਕੁਝ ਸਿੱਖਦੇ। ਇਹ 'ਚ ਥੋੜਾ ਜਿਹਾ ਜਿਹੜਾ ਵੱਡਾ ਅੰਦੋਲਨ ਸੀ ਉਹ ਪਿਛਲੇ ਹੀ ਹੋਇਆ ਨਾ, ਇਹ 'ਚੋਂ ਏਕਤਾ ਸਿੱਖੀ ਹੈ, ਫਿਰ ਕਰੀ ਤਾਂ ਹੈ ਨਹੀਂ। ਇਹ 'ਚੋਂ ਗੱਲਬਾਤ ਸਿੱਖੀ ਹੈ। ਡੱਲਿਆ ਨਹੀਂ ਕਰਦਾ, ਅੱਜ ਤੱਕ ਕਰਨ ਨੂੰ ਤਿਆਰ ਹਾਂ, ਇਹ ਤਾਂ ਤਿਆਰ ਹੋ ਬਿਲਕੁਲ 100%। ਮੈਂ ਇਕੱਲਾ ਨਹੀਂ, ਮੈਂ ਸਾਰੇ ਸਾਡੇ ਮੋਰਚੇ ਦੀ ਜ਼ਿੰਮੇਵਾਰੀ ਲੈਂਦਾ। ਹਾਂ SSM ਦੀ ਜਾਂ SKM ਦੀ? ਪੰਜਾਬ ਦੀਆਂ ਜਥੇਬੰਦੀਆਂ ਦੀ। ਪੰਜਾਬ ਦੇ ਵਿੱਚ ਵੀ ਹੁਣ 2 ਮੋਰਚੇ ਬਣੇ ਨੇ, SSM ਆ ਸਾਡਾ ਸਮਾਜ ਮੋਰਚਾ। ਸਾਡੇ ਵਾਲੂ ਸਿਆਸੀ ਕਹਿੰਦੇ ਯਾਰ, ਤੂੰ ਜਿਵੇਂ ਡੱਲੇ ਵਾਲ ਕਹਿੰਦਾ ਹੁੰਦਾ ਹੈ। ਹਾਂ ਕੀ SKM ਕਹਿੰਦੇ, ਕੁਛ ਵੀ ਕਹਿੰਦੇ, ਮੈਂ ਤਿਆਰ ਹਾਂ ਕੱਲ ਸਾਰਿਆਂ ਦੀ ਜ਼ਿੰਮੇਵਾਰੀ ਲੈਣਾ। ਤੂੰ ਐਂ ਕਰ ਡੱਲੇ ਨਾਲ ਮੇਰੀ ਇੰਟਰਵਿਊ ਲੱਗਿਆ, ਮੈਂ ਸਾਡੀ ਕਮੇਟੀ ਨੂੰ ਕਰਕੇ ਵੀ ਗੱਲ ਕਰਨ ਦੋ। ਤੁਸੀਂ ਫੋਨ ਲਾ ਲਓ ਨਾ, ਫਿਰ ਚੱਲਦੀ ਇੰਟਰਵਿਊ। ਕਿਹਨੂੰ? ਡੱਲੇਵਾਲ ਸਾਹਿਬ। ਨਹੀਂ ਮੈਂ ਪਤਾ ਤਾਂ ਲੱਗੇ ਨਾ ਕਰ ਰਹੇ ਹੋ। ਕੋਈ ਜਰਨਲ ਲੜਾਈ ਲੜਦਾ ਹੋਵੇ, ਉਹਨੂੰ ਲੜਦੇ ਨੂੰ ਛੇੜਨਾ ਚਾਹੀਦਾ। ਫੋਨ ਲਾ ਲਓ ਨਾ, ਅਸੀਂ ਵੀ ਮੰਨ ਜਾਾਂਗੇ ਵੀ ਡੱਲੇਵਾਲ ਸਾਹਿਬ ਨਾਲ ਤੁਸੀਂ ਏਕਤਾ ਕਰ। ਮੇਰੀ ਗੱਲ ਸਾਹਿਬ ਸੁਣੋ, ਜਦੋਂ ਜਰਨਲ ਲੜਾਈ ਲੜਦਾ ਹੁੰਦਾ ਉਹਨੂੰ ਨਹੀਂ ਬੜਾ ਛੇੜਨਾ ਤਾਂ ਬੁਲਾਈਦਾ ਹੁੰਦਾ, ਬਹੁਤ ਲੋਕ ਜਾਂਦਾ। ਉਹਨੂੰ ਪਤਾ ਉਹਦੀ ਜਾਨ ਨੂੰ ਕੀ ਬਣੀ ਹੁੰਦੀ ਹੈ। ਜਿਹੜਾ ਬੰਦਾ ਆਗੂ ਹੁੰਦਾ ਉਹ ਤਾਂ ਲੋਕ ਆਇਆ ਕਰਤਾ ਬਾਹ ਕਰਤਾ, ਆਗੂ ਦੀ ਪਤਾ ਜਾਨ ਨੂੰ ਬਣੀ ਹੁੰਦੀ ਹੈ ਵੀ ਇੱਥੇ ਕੋਈ ਘਟਨਾ ਵਾਪਰ ਜਾਣ। ਮੈਂ ਨਹੀਂ ਕਹਿੰਦਾ ਵੀ ਡੱਲੇ ਨੂੰ ਨਹੀਂ ਚਿੰਤਾ ਗੱਲ ਹੋਈ ਆ ਉਦੋਂ ਦੀ, ਕਦੇ ਫੋਨ ਤੇ ਗੱਲ ਹੋਈ ਆ ਵੀ ਭਾਈ ਆਹ ਨੁਕਸਾਨ ਹੋ ਰਿਹਾ ਤੁਹਾਡਾ? ਤੁਹਾਡੇ ਰਾਹੀਂ ਹੁੰਦੀ ਇੱਕ ਦੋ, ਉਹਨੂੰ ਮੈਂ ਕਹਿੰਦਾ ਨਾ ਮੈਨੂੰ ਕਹਿ ਦਿੰਦਾ ਬਸ। ਨਹੀਂ ਉਦਾਂ ਸਿੱਧੀ ਗੱਲ ਨਹੀਂ ਹੋਈ ਫੋਨ ਤੇ? ਸਿੱਧੀ ਨਹੀਂ ਮੇਰੇ ਨਾਲ, ਜਗਿੰਦਰ ਨਾਲ ਤਾਂ ਹੁੰਦੀ ਰਹਿੰਦੀ ਹੈ। ਚਾਹੁੰਦੇ ਹੋ? ਕਿਵੇਂ ਚਾਹੁੰਦੇ ਹੋ ਤੁਸੀਂ ਗੱਲ ਕਰਨੀ? ਨਹੀਂ ਮੈਂ ਹਜੇ ਨਹੀਂ। ਅਸੀਂ ਲਾ ਕੇ ਦਈਏ ਫੋਨ? ਨਹੀਂ ਮੈਂ ਹਜੇ ਮੈਂ ਨਾ, ਫਿਰ ਮੈਂ 6 ਮੈਂਬਰੀ ਕਮੇਟੀ ਤੋਂ ਬਾਗੀ ਨਾ ਹੋ ਸਕਦਾ। 6 ਮੈਂਬਰੀ ਕਮੇਟੀ ਨਾਲੇ ਕਹਿੰਦੇ ਏਕਤਾ ਕਰਨੀ, ਨਹੀਂ ਮੈਂ 6 ਮੈਂਬਰੀ ਕਮੇਟੀ ਕਰੂ। ਕਾਹਦੇ ਵਾਸਤੇ ਚੁਣਦੇ ਨੇ ਆਗੂ ਆਪਾਂ? ਮੇਰੀ ਗੱਲ 6 ਮੈਂਬਰੀ ਕਮੇਟੀ ਕਹਿੰਦੇ ਹਾਂ ਤੈਂ ਕਿਉਂ ਕਰਿਆ? ਤੈਨੂੰ ਤਾਂ ਸਾਡੇ ਮੋਰਚੇ ਪਤਾ ਵੀ ਫਿਰ ਸਜ਼ਾ ਵੀ ਮਿਲਦੀ ਹੈ ਬੰਦੇ ਨੂੰ ਜੇ ਕੋਈ ਗਲਤ ਕੰਮ ਕਰ ਜੇ। ਉਹ ਤੂੰ 6 ਮੈਂਬਰੀ ਕਮੇਟੀ ਕਿਉਂ ਬਣਾਈ? ਤੂੰ ਆਪ ਸਿੱਧੀ ਗੱਲ ਲੱਗਿਆ ਕਰਨ। 6 ਮੈਂਬਰੀ ਫੋਨ ਕਰੇ, 6 ਮੈਂਬਰੀ ਉਹਦੇ ਕੋਲੇ ਜਾਵੇ, ਡੱਲਿਆ ਦੀ ਕਮੇਟੀ ਫੋਨ ਕਰੇ ਉਹਨਾਂ ਦੇ ਕੋਲੇ ਜਾਵੇ। ਮੈਂ ਸਿੱਧਾ ਨਹੀਂ ਕਰਦਾ। ਲੋਕ ਵੱਡੇ ਜਾਂ ਕਮੇਟੀ? ਲੋਕ ਵੱਡੇ। ਲੋਕ ਤਾਂ ਚਾਹੁੰਦੇ ਨੇ ਵੀ ਰੁਲਦੂ ਸਿੰਘ ਮਾਨਸਾ ਵੀ ਧਰਨੇ ਦੇ ਵਿੱਚ ਆਵੇ। ਆਹੋ ਠੀਕ ਹੈ, ਚੰਗੀ ਗੱਲ ਹੈ। ਜਿਹੜਾ ਦਿਲੋਂ ਬੰਦਾ ਕੋਈ ਗੱਲ ਇਹ ਕਹਿੰਦਾ ਵੀ ਆਉਣਾ ਚਾਹੀਦਾ, ਅੱਛੀ ਬਾਤ ਹੈ। ਪਰ ਇੱਕ ਪਾਸੇ ਤਾਂ ਸਾਨੂੰ ਕਹਿੰਦੇ ਨੇ ਇਹ ਕਮਜ਼ੋਰ ਨੇ, ਇਹ ਲੜ ਨਹੀਂ ਸਕਦੇ, ਉਹੀ ਮਤਲਬ ਆਪਦੀਆਂ ਇੰਟਰਵਿਊਆਂ ਪਾਉਂਦੇ ਨੇ, ਉਹ ਨਕੰਮੇ ਨੇ, ਉਹ ਡਰਦੇ ਨੇ। ਇੱਕ ਪਾਸੇ ਕਹਿੰਦੇ ਤੁਸੀਂ ਜਾਂਦੇ ਕਿਉਂ ਨਹੀਂ? ਹੁਣ ਜਦੋਂ ਅਸੀਂ ਡਰਦੇ ਹਾਂ, ਅਸੀਂ ਨਕੰਮੇ ਹਾਂ, ਫਿਰ ਸਾਨੂੰ ਉੱਥੇ ਜਾਣ ਬਾਰੇ ਕਹਿਣ ਦੀ ਕੀ ਲੋੜ ਹੈ? ਨਾ ਜ਼ਿੰਦਗੀ ਵੀ ਡਰੇ। ਉਹ ਤਾਂ ਲੋਕ ਕਹਿੰਦੇ ਨੇ ਨਾ, ਜਿਹੜੇ ਅੰਦੋਲਨ ਨੂੰ ਖਰਾਬ ਕਰਨਾ ਚਾਹੁੰਦੇ ਨੇ, ਉਹ ਸਾਰੇ ਲੋਕ ਨਹੀਂ, ਜਿਹੜੇ ਸ਼ਰਾਰਤੀ ਖਰਾਬ। ਧੰਨ ਹੈ ਵੀ ਜਿਹੜੀ ਲੀਡਰਸ਼ਿਪ ਉਹ ਉੱਥੋਂ ਕੱਢ ਲਈ। ਕਰੋ ਸਵਾਲ ਕੀ ਹੋ ਜਾਂਦਾ ਫਿਰ? ਹੈ ਕਰੋ ਸਵਾਲ ਕੀ ਹੋ ਜਾਂਦਾ ਫਿਰ? ਕਿਵੇਂ ਤੁਸੀਂ ਕਹਿੰਦੇ ਹੋ ਧੰਨ ਨਾਲ ਲੀਡਰਸ਼ਿਪ ਉੱਥੋਂ ਕੱਢ ਲਈ? ਹਾਂ ਸਭ ਦੇ ਸਿਆਣਪ ਨਾਲ। ਨੁਕਸਾਨ ਫਾਇਦਾ ਵੱਧ ਕਰਿਆ, ਨੁਕਸਾਨ ਘੱਟ ਹੋਣ ਦਿੱਤਾ। 700 ਬੰਦਾ ਉੱਥੇ ਅੰਦੋਲਨ ਦੀ ਭੇਟ ਚੜ ਗਿਆ। ਚਲੋ ਉਹ ਮੇਰਾ ਖਿਆਲ ਹੈ ਉਹ 2 3 4 ਪਿੰਡ ਦੀ, 4 ਪਿੰਡ ਦੀ। ਉੱਥੇ 4 ਪਿੰਡਾਂ ਦਾ 12 ਮਹੀਨੇ 13 ਦਿਨਾਂ 'ਚ 750 ਬੁੱਢੇ, ਨੌਜਵਾਨ, ਇਸਤਰੀਆਂ,
ਕੋਈ ਛੋਟੀ ਉਮਰ ਦਾ ਸ਼ਹੀਦ ਹੋ ਗਿਆ। ਮਿਲੇ ਉਹਨਾਂ ਮੇਰੀ ਗੱਲ ਸੁਣ ਲੈ, ਜਿਹੜੀ ਮੈਂ ਤੈਨੂੰ ਸਵਾਲ ਦਾ ਜਵਾਬ ਤੇ ਢਿੱਲੋਂ ਸਾਹਿਬ, 4 ਪਿੰਡਾਂ 'ਚ 12 ਮਹੀਨੇ ਮਿਲ ਕੇ ਮੌਤਾਂ ਗਿਣਨੀ ਕਿੰਨੀਆਂ ਹੋਣਗੀਆਂ ਪਿੰਡ 'ਚ? ਮਿਲੇ ਉਹਨਾਂ ਖੜੀ ਮੇਰੀ ਜਿਹੜੀ ਗੱਲ ਮੈਂ ਇਹੀ ਪੁੱਛ ਰਿਹਾ ਵੀ ਉਹਨਾਂ ਪਰਿਵਾਰਾਂ ਨੂੰ ਮਿਲੇ ਹੋ ਬਾਅਦ ਚੋਂ ਅੰਦੋਲਨ 2.5 ਸਾਲ ਨਹੀਂ, ਉਹ ਸਾਰ ਨਹੀਂ ਮਿਲ ਜਾ। ਜਿਵੇਂ ਕੋਈ ਮੇਰੀ ਜਥੇਬੰਦੀ ਦੇ ਜਿੰਨੇ ਹੈਗੇ ਨੇ ਉਹਨਾਂ ਨੂੰ ਮੈਂ ਮਿਲਦਾ, ਜਿਹੜੀ ਜਥੇਬੰਦੀ ਜੁੜੇ ਨੇ, ਜਿਹੜੇ ਨਹੀਂ ਨਾਲ ਜੁੜੇ ਤਾਂ ਜਿਹੜੇ ਲਵੇ ਉਹ ਜਾ ਕੇ ਉਹਨਾਂ ਨੂੰ ਮਿਲਦੇ। ਮੇਰਾ ਖਿਆਲ ਉਹ ਪਿੰਡਾਂ 'ਚ ਕਿਹੜਾ ਉਦੋਂ ਮੌਤਾਂ ਨਹੀਂ ਹੋਈਆਂ 4 ਪਿੰਡਾਂ 'ਚ। ਮੇਰਾ ਕਹਾ ਉਦੋਂ ਉੱਥੇ ਤਾਂ 7 ਪਿੰਡਾਂ 'ਚ ਉਦੋਂ 14 ਹੋ ਗਈਆਂ। ਇਹ ਮੌਤ ਤਾਂ ਆਉਣੀ ਹੀ ਆਉਣੀ ਹੈ, ਚਾਹੇ ਅਸੀਂ ਲੜਾਈ ਜਾਂ ਚਾਹੇ ਕਾਸੇ 'ਚ। ਜ਼ਿਆਦਾ ਨੁਕਸਾਨ ਕਦੋਂ ਹੁੰਦਾ ਹੈਗਾ ਵੀ ਕੋਈ ਅਸੀਂ ਲੜਾਈ ਜ਼ਿਆਦਾ ਤਿੱਖੀ ਕਰ ਬੈਠੇ, ਜਿਵੇਂ ਸਾਡਾ ਹੁਣ ਇੱਕ ਨੌਜਵਾਨ ਸ਼ਹੀਦ ਹੋਇਆ, ਠੀਕ ਹੈ ਨਾ ਗੱਲ, ਵੀ ਉਦੋਂ ਸਾਨੂੰ ਬਚ ਕੇ ਚੱਲਣ ਦੀ ਲੋੜ ਹੈ, ਉਹਨੂੰ ਬਚਾ ਕੇ ਰੱਖਣ ਦੀ। 26 ਜਨਵਰੀ ਨੂੰ ਵੀ ਹੋਇਆ ਸੀ ਨਵਰੀਤ ਸ਼ਹੀਦ। ਹਾਂ, ਉਹ ਵੀ ਗੋਲੀ ਲੱਗੀ ਸੀ। ਮਤਲਬ ਜਿਹੜਿਆਂ ਨੇ ਉਦੋਂ ਸ਼ਰਾਰਤ ਕੀਤੀ, ਰੌਲਾ ਪਾਇਆ। ਸ਼ਰਾਰਤ ਦਾ ਕਿਸਾਨ ਆਗੂ ਹੀ ਕਰਦੇ ਨਾ ਸਟੇਜਾਂ ਦੇ ਉੱਪਰੋਂ ਭਾਸ਼ਣ ਦਿੰਦੇ ਰਹੇ ਕਿਸਾਨ। ਅੱਜ ਵੀ ਉਹ ਭਾਸ਼ਣ ਉਵੇਂ ਜ਼ਿਕਰੀ ਪਏ ਨੇ ਕਿ ਅਸੀਂ ਹਿੱਕ ਤੇ ਨੱਚਣਾ ਚੜ ਕੇ ਅਸੀਂ ਦੱਸਣਾ ਦਿੱਲੀ ਨੂੰ ਵੀ ਅਸੀਂ ਪੰਜਾਬ ਤੋਂ ਆਏ ਆ। ਇੱਕ ਟਰੈਕਟਰ ਦੇ ਮਗਰ 2-2 ਟਰੈਕਟਰ ਪਾ ਕੇ ਲਾਓ, ਕਿਹਾ ਨਹੀਂ ਇਹ? ਬਿਲਕੁਲ ਲਈ ਦੋ ਲਗਾਈ ਤੀ, ਇੱਕ ਲੱਕੜ ਤੰਬੜਤੀ, ਰਾਸਣ ਤੀ 5 ਮਹੀਨੇ। ਨਹੀਂ, ਉਸ ਤੋਂ ਬਾਅਦ ਜੋ ਕਿਹਾ ਵੀ 26 ਵੀ ਜਿਵੇਂ ਤੁਸੀਂ ਪਹਿਲਾਂ ਆਏ ਸੀ ਇੱਕ ਟਰੈਕਟਰ ਮਗਰ 2 ਟਰਾਲੀਆਂ ਪਾ ਕੇ ਉਵੇਂ ਟਰੈਕਟਰ ਲੈ ਕੇ ਆਓ। ਅਸੀਂ ਕੁਛ ਕਹਿਤਾ ਸਟੇਜਾਂ ਤੋਂ, ਜਦੋਂ ਅਸੀਂ ਰੋਕਤਾ ਸੀ ਰੁਕ ਜਾਣਾ ਸੀ ਵੀ ਜਾਣਾ ਨਹੀਂ, ਵੀ ਅਸੀਂ ਤਾਂ ਚਲ ਕੁਛ ਵੀ ਕਹਿਤਾ, ਲੀਡਰ ਨਾਲ ਕਰਤਾ ਯਾਰ, ਮੁੱਕ ਗਿਆ ਫੈਸਲਾ। ਮੈਂ ਕਹਿੰਦਾ ਡੱਲੇਵਾਲ ਸਾਹਿਬ ਗਏ, ਡੱਲੇਵਾਲ ਸਾਹਿਬ ਸਾਰਾ ਜ਼ੋਰ ਲਾ ਰਹੇ ਵੀ ਮੇਰੀ ਸਹੁੰ ਖਾਓ ਗਾਹ ਨਹੀਂ ਜਾਣਾ। ਸਿਆਣ ਪਹਿਲੇ ਲੀਡਰ ਸੀ, ਮੰਨੀ, ਉਹ ਕਹਿੰਦਾ ਮੇਰੀ ਸਹੁੰ ਖਾਓ ਗਾਹ ਨਹੀਂ ਜਾਣਾ, ਮੈਂ ਤੁਸੀਂ ਗਾਹ ਨਹੀਂ ਜਾਣਾ। ਫਿਰ ਤਾਂ ਮਗਰਲੇ ਪਾਸੇ ਰਹੋ ਲੀਡਰ ਦੇ। ਜੇ ਮਤਲਬ ਉਹ ਲੀਡਰ ਹਜੇ ਪਿੱਛੇ ਖੜੇ ਨੇ ਤੇ 4 ਘੰਟੇ 8 ਘੰਟੇ ਪਹਿਲਾਂ ਪੱਕ ਜਾਂਦੇ ਨੇ ਬੰਦੇ, ਮਤਲਬ ਉਹਦਾ ਕਾਰਨ ਕੀ ਹੈ? ਮੈਂ ਕਹਿੰਦਾ ਚਾਹੇ ਜਜ਼ਬਾਤ ਨੇ ਸਾਡੇ ਨੌਜਵਾਨਾਂ ਦੇ, ਪਰ ਲੀਡਰ ਦੀ ਮੰਨ ਕੇ ਤਾਂ ਜਾਣ। ਜਿਹੜੀ ਲੀਡਰ ਕੁਛ ਕਹਿੰਦਾ, ਲੀਡਰ ਕਹਿੰਦਾ ਤੁਸੀਂ ਮੇਰੀ ਸਹੁੰ ਖਾਓ, ਹੋਰ ਲੀਡਰ ਕੀ ਕਹਿ ਸਕਦਾ ਹੈਗਾ? ਪਰ ਫਿਰ ਮੋਰਚਾ ਵੇਚ ਕੇ ਆਏ ਹੋ? ਕਿਉਂ ਵੇਚ ਕੇ ਆਏ? ਮੈਂ ਤਾਂ ਮੰਗਾ ਜਿੱਤ ਕੇ। ਜਿਹੜੀਆਂ ਗੱਲਾਂ ਆਈਆਂ ਸਾਹਮਣੇ ਕਿ ਇੱਕ ਪੈਗ ਵੀ ਖੜਕਦੇ ਰਹੇ ਨੇ ਉੱਥੇ, 3000 ਕਰੋੜ ਚ ਮੋਰਚਾ ਵੀ ਵੇਚਤਾ, ਇਹ ਗੱਲ ਕਿਹਨੇ ਕਹੀ? 3000 ਕਰੋੜ ਸਾਨੂੰ ਤਾਂ ਨਹੀਂ ਪਤਾ, ਅਸੀਂ ਤਾਂ ਗੱਲਾਂ ਸੁਣਦੇ ਸਾਨੂੰ ਤਾਂ ਨਹੀਂ ਪਤਾ ਕਿਹਨੇ ਕਹੀ। ਢਿੱਲੋਂ ਮੁਕਰਨਾ ਗੱਲ ਅੰਮ੍ਰਿਤਧਾਰੀ ਬੰਦਿਆਂ ਤੋਂ ਮੇਰਾ ਖਿਆਲ ਹੈ ਕਿਸੇ ਤੂੰ ਨਸ਼ੇ ਦੀ ਨਹੀਂ ਲੱਗਦਾ, ਚਾਹ ਤੱਕ ਨਹੀਂ ਪੀਂਦਾ, ਮੈਨੂੰ ਇੰਨਾ ਵੀ ਪਤਾ ਹੈਗਾ, ਠੀਕ ਹੈ। ਪਰ ਕੀ ਨੇ ਕਹੀ ਤੈਨੂੰ ਕਹਿਣੀ ਬੁਆ ਪ੍ਰੈਸ ਮੋਰੇ ਇੱਥੇ ਗੱਲ ਹੋ ਵੀ ਕੀ ਨੇ ਕਹੀ 3000 ਕਰੋੜ? ਨਹੀਂ ਮੈਂ ਖੜ ਰਿਹਾ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਅਸੀਂ ਤਾਂ ਤੁਹਾਨੂੰ ਪੁੱਛ ਰਹੇ ਹਾਂ ਵੀ ਕੀ ਮੋਰਚਾ ਵੇਚ ਕੇ ਆਏ ਹੋ? ਅਸੀਂ ਤਾਂ ਸਵਾਲ ਕਰਿਆ, ਤੁਸੀਂ ਆਪ ਹੀ ਕਹਿ ਰਹੇ ਹੋ ਜਿਹੜਾ ਮਰਜ਼ੀ ਸਵਾਲ ਕਰੋ। ਮੈਂ ਕਹਿਤਾ ਵੀ ਨਹੀਂ ਅਸੀਂ ਵੇਚ ਕੇ, ਤੁਸੀਂ ਕਿਹਾ ਵੀ ਜਿਹੜੇ ਪੈਗ ਖੜਕਣ ਦੀ ਗੱਲ ਕਰਦੇ, ਜਿਹੜੀ ਪੈਗ ਦੀ, ਮੇਰੀ ਗੱਲ ਤਾਂ ਸੁਣੋ, ਜਿਹੜੀ ਪੈਗ ਦੀ ਗੱਲ ਚੱਲੀ ਤੇ ਮੈਨੂੰ ਗਾਹਾਂ ਨਹੀਂ ਖੜ ਜਾ, ਪਹਿਲਾਂ ਇਸੇ ਗੱਲ ਤੇ ਆ ਜਾ ਢਿੱਲੋਂ ਵੀ ਤੁਸੀਂ ਕਿਹਾ ਵੀ ਲੋਕ ਕਹਿੰਦੇ ਨੇ 3000 ਕਰੋੜ ਰੁਪਏ। ਨਹੀਂ ਲੋਕ ਨਹੀਂ, ਤੁਹਾਡੇ ਆਗੂ ਹੀ ਕਹਿੰਦੇ ਨੇ। ਕਿਹੜਾ ਨਾਂ ਲਈ ਮਾੜਾ ਨਾਂ ਲੈ ਦੇ। ਨਹੀਂ ਅਸੀਂ ਕਿਉਂ ਨਾ ਲਈਏ? ਤੁਹਾਨੂੰ ਵੀ ਤੁਹਾਨੂੰ ਪਤਾ ਨਹੀਂ ਵੀ ਕਿਹੜੇ ਆਗੂ ਨੇ। ਫਿਰ ਮੈਂ ਤਾਂ ਸਾਡੇ ਨੇ ਕਿਸੇ ਨੇ ਕਿਹਾ ਨਹੀਂ। ਮੈਂ ਫਿਰ ਜਿਹੜਾ ਪੈਗ ਦੀ ਗੱਲ ਚੱਲਦੀ ਆ ਵੀ ਪੈਗ ਖੜਕਦੇ ਰਹੇ ਨੇ, ਉਹ ਗੱਲ ਦੱਸੋ ਕਿੰਨੀ ਕੁ ਜਾਇਜ਼ ਆ? ਤੁਸੀਂ ਮਗਰਲੀ ਗੱਲ ਤੋਂ ਕੋਈ ਭੱਜ, ਮੈਂ ਤਾਂ ਤੁਸੀਂ ਦੱਸੋ ਵੀ 3000 ਕਰੋੜ ਰੁਪਇਆ ਕਿਹੜੇ ਕਿਹਨੇ ਕਿਹਾ? ਬਸ ਕਿਹੜਾ ਕਹਿੰਦੇ ਢਿੱਲੋਂ ਲੱਜਤ ਆ ਜੂ ਗੱਲ ਦੀ। ਨਹੀਂ ਅਸੀਂ ਕਿਉਂ ਕਹੀਏ, ਅਸੀਂ ਕਿਉਂ ਕਹੀਏ? ਤੁਹਾਡੇ ਆਗੂ ਫਿਰ ਕਿਸੇ ਨੇ ਕਹੀ ਨਹੀਂ, ਤੁਸੀਂ ਕਹੀ ਨਹੀਂ ਕਿਸੇ ਨੇ ਵੀ 3000 ਕਰੋੜ ਵਾਲੀ ਗੱਲ ਨੂੰ ਛੱਡ ਕੇ ਜੇਕਰ ਤੁਸੀਂ ਗੱਲ ਕਰਦੇ ਹੋ ਜਿਹੜੀ ਪੈਗ ਵਾਲੀ ਗੱਲ ਆ, ਉਹ ਵੀ ਤਾਂ ਹੋਈ ਆ। ਨਹੀਂ ਮੇਰੀ ਗੱਲ ਫਿਰ ਤਾਂ ਮੈਂ ਤਾਂ ਕਹਿੰਦਾ ਕਿਸੇ ਨੇ ਕਹੀ ਨਹੀਂ, ਚਿੱਠੀਆਂ ਵੀ ਵਾਇਰਲ ਹੋਈਆਂ, ਕਿਸੇ ਨੇ ਕਹੀ ਨਹੀਂ। ਮੈਂ ਤੂੰ ਜਦੋਂ ਜਾਂ ਤਾਂ ਨਾਂ ਲੈ ਦੇ ਫਿਰ ਮੈਂ ਮੰਨ ਜੂ, ਠੀਕ ਹੈ ਨਾ ਗੱਲ। ਹੁਣ ਆ ਗਈ ਗਾਹਾਂ ਪੈਗ ਦੀ ਗੱਲ, ਆ ਗਈ ਸਰ ਐਦੂ ਮੂਰਖਤਾਈ ਕੀ ਹੋਊਗੀ? ਮੰਤਰੀ ਦੀ ਘਰ ਵਾਲੀ ਮਤਲਬ ਉਹ ਕਰ ਦੂਗੀ ਇਹ ਸਾਰੇ ਬੇਸਮਝੀ ਦੀਆਂ ਗੱਲਾਂ। ਚਿੱਠੀਆਂ ਵੀ ਵਾਇਰਲ ਹੋਈਆਂ ਨਾ, ਕੋਈ ਵਾਰ ਨਹੀਂ ਹੋਇਆ, ਕੁਝ ਨਹੀਂ ਹੋਇਆ। ਰਾਤ ਨੂੰ 12 ਵਜੇ ਮੀਟਿੰਗਾਂ ਹੁੰਦੀਆਂ ਰਹੀਆਂ। ਮੀਟਿੰਗਾਂ ਤਾਂ ਦਿਨੇ ਵੀ, ਰਾਤ ਨੂੰ ਸਾਡੀਆਂ ਆਪਦੀਆਂ ਮੀਟਿੰਗਾਂ ਹੁੰਦੀਆਂ ਦੀਆਂ, ਹੋਰ ਤਾਂ ਕਿਸੇ ਨਾਲ ਨਹੀਂ ਹੁੰਦੀਆਂ ਦੀਆਂ। ਮਤਲਬ ਆਪ ਅਸੀਂ ਕਰ ਲੈਂਦੀ, ਜਿਹੜੀਆਂ ਜਥੇਬੰਦੀ ਆਪ ਚ ਵਿਚਾਰ ਰੱਖਦੇ ਸੀ, ਰਾਤ ਨੂੰ ਵੀ ਕਰ ਲੈਂਦੇ, ਦਿਨੇ ਵੀ ਕਰ ਲੈਂਦੇ, ਉਹ ਦਿੱਕਤ ਨਹੀਂ। ਹੋਰ ਕੋਈ ਮੀਟਿੰਗਾਂ ਤਾਂ ਹੁਣ 12 ਦਿਨਾਂ ਹੋਈਆਂ ਹੀ ਹੋਈਆਂ ਨੇ। ਸ਼ਾਹ ਨਾਲ ਵੀ ਮੀਟਿੰਗ ਹੋਈ ਹੈ। ਇੱਕ ਨਾ ਤੁਸੀਂ ਮੇਰੀ ਗੱਲ ਭੱਜੋ, ਮੈਂ ਕਹਿਣਾ ਜੇ ਕਿਸੇ ਲੀਡਰ ਨੇ ਕੋਈ ਗੱਲਬਾਤ ਕਰ ਵੀ ਲਈ, ਰੂਦੂ ਨੂੰ ਭਾਵੇਂ ਨਾ ਪਤਾ ਹੋਈ ਗੱਲ ਦਾ, ਉਹ ਮਾੜੀ ਨਹੀਂ ਹੁੰਦੀ। ਉਹ ਕੋਈ ਪਾਪ ਕਰਨ ਨਹੀਂ ਗਿਆ, ਉਹ ਇੱਕ ਮੋਰਚੇ ਨੂੰ ਨਿਮੇੜਨ ਵਾਸਤੇ, ਜਿੱਤਣ ਵਾਸਤੇ ਪਾਕਿਸਤਾਨ ਦੀ ਤੇ ਭਾਰਤ ਦੀ ਜੰਗ ਲੱਗ ਗਈ। ਪਰ ਮੀਟਿੰਗਾਂ ਤਾਂ ਫੇਰ ਵੀ ਹੁੰਦੀਆਂ। ਕੋਈ ਕਹੇ ਤੁਸੀਂ ਮੀਟਿੰਗਾਂ ਕਿਉਂ ਕਰਦੇ ਹੋ, ਜੰਗ ਲੱਗੀ ਹੈ। ਜੰਗ ਨੂੰ ਮਿਟਾਉਣ ਵਾਸਤੇ ਮੀਟਿੰਗਾਂ ਹੁੰਦੀਆਂ। ਜੇ ਕਿਸੇ ਸਾਡੇ ਲੀਡਰ ਨੇ ਕੋਈ ਮਤਲਬ ਸਵਾਲ ਤਾਂ ਇਹ ਖੜਾ ਹੁੰਦਾ ਨਾ ਵੀ ਇਸ ਅੰਦੋਲਨ ਦੇ ਵਿੱਚ ਤੁਸੀਂ ਕਿਹਾ ਕਿ ਬਹੁਤ ਫਰਕ ਆ, ਦਿਨ ਰਾਤ ਦਾ ਫਰਕ ਕਹਿ ਰਹੇ ਹੋ। ਲੜਾਈ ਤਾਂ ਉਸੇ MSP ਦੀ ਲੜ ਰਹੇ ਆ ਨਾ, ਲੜਾਈ ਤਾਂ ਉਸੇ
ਜਿਹੜਾ ਤੁਸੀਂ ਕਹਿ ਰਹੇ ਹੋ ਬਿਜਲੀ ਐਕਟ ਦੀ ਲੜ ਰਹੇ ਆ ਨਾ, ਢਿੱਲੋਂ ਮੇਰੀ ਗੱਲ ਤਾਂ ਸੁਣ, ਮੰਗਾ ਤੁਸੀਂ ਕਿਹੜੀ ਲੜਾਈ ਤੇ ਮਹਾਪੰਚਾਇਤ ਕਰ ਰਹੇ ਹੋ? ਚਲੋ ਇਹ ਦੱਸ ਦਿਓ ਤੁਸੀਂ ਕਿਹੜੀ ਲੜਾਈ ਤੇ ਮਹਾਪੰਚਾਇਤ ਕਰ ਰਹੇ ਹੋ? ਉਹੀ ਮੰਗਾ ਜਿਹੜੀ ਸਾਮੀਆਂ, ਜਿੰਨੀਆਂ ਮੰਗਾ ਡੱਲੇਵਾਲ ਸਾਹਿਬ ਲੈ ਕੇ ਗਿਆ ਉਨੀਆਂ ਮੰਗਾ ਸਾਡੇ ਕੋਲ ਨੇ, ਉਹੀ ਸਾਮੀਆਂ। ਦੋ ਫਾੜ ਨਹੀਂ ਹੋ ਰਹੇ? ਕੌਣ ਕਰਦਾ ਦਫਾੜ? ਅਸੀਂ ਤਾਂ ਹੱਥ ਬੰਨ੍ਹਣ ਨੂੰ ਤਿਆਰ ਆ ਵੀ ਯਾਰ ਏਕਤਾ ਕਰ ਲਓ, ਆ ਜਾਓ ਮਤ ਏਕਤਾ ਕਰ ਲਈਏ। ਹੁਣ ਜਿਹੜੇ ਮੰਨ ਨਹੀਂ ਰਹੇ, ਜਿਹੜੇ ਹੱਥ ਖੜੇ ਕਰਾ ਰਹੇ ਨੇ ਰਾਜਨੀਤਿਕ ਲੋਕ, ਲਿਜਾਣੇ ਕਿ ਨਹੀਂ ਲਿਜਾਣੇ ਸਮਝ ਲੈ, ਜਿਹੜੇ 3-3 ਹਜ਼ਾਰ ਕਰੋੜ ਰੁਪਏ ਦਾ ਦੋਸ਼ ਲਾਉਂਦੇ ਨੇ, ਜਿਹੜੇ ਰਾਜੇਵਾਲ ਨੂੰ ਸਟੇਜ ਤੋਂ ਕਹਿੰਦੇ ਨੇ ਵੀ ਇਹ ਤਾਂ ਗਦਾਰ ਹੈ, ਐਸੇ ਸਟੇਜ ਤੋਂ ਜਿਹੜੀ ਚੱਲ ਰਹੀ ਉੱਥੇ ਸਮਝ ਲੈ। ਇੱਕ ਨੇ ਸਟੇਜ ਤੋਂ ਸੀਨੀਅਰ ਲੀਡਰ ਲੀਡਰ ਨੇ ਬੋਲਿਆ ਟਕੈਤ ਤਾਂ ਅੰਦੋਲਨ ਨੂੰ ਵੇਚ ਦਿੰਦਾ ਹੈ। ਕਿਹੜਾ ਅੰਦੋਲਨ ਵੇਚਤਾ ਟਕੈਤ ਨੇ? ਕਿਹੜੀ ਰਾਜੇਵਾਲ ਨੇ ਗਦਾਰੀ ਕਰ ਲਈ? ਮਤਲਬ ਮੈਂ ਪੁੱਛਣਾ ਚਾਹੁੰਦਾ ਉਹਨਾਂ ਨੂੰ, ਸਾਰੀ ਜ਼ਿੰਦਗੀ ਲਾਈ ਆ ਉਹਨਾਂ ਨੇ ਮਤਲਬ ਅੰਦੋਲਨ ਦੇ ਵਿੱਚ। ਤੇ ਫਿਰ ਉਦੋਂ ਨੌਜਵਾਨਾਂ ਨੇ ਕਿਹੜੀ ਗਦਾਰੀ ਕਰ ਲਈ ਸੀ ਜਦੋਂ ਤੁਸੀਂ ਸਟੇਜ ਤੋਂ ਕਿਹਾ? ਨੌਜਵਾਨਾਂ ਨੂੰ ਨਹੀਂ ਕਿਹਾ, 3-4 ਬੰਦਿਆਂ ਨੂੰ ਕਿਹਾ, 3-4 ਬੰਦਿਆਂ ਨੂੰ ਕਿਹਾ। 27 ਜਨਵਰੀ 2021 ਨਹੀਂ ਖੜੇ ਢਿੱਲੋਂ ਸਾਹਿਬ, ਕਿਹੜੇ ਬੰਦਿਆਂ ਨੂੰ ਕਿਹਾ? ਗੱਲ ਮੇਰੇ ਕਿਉਂ ਨਾ ਮੈਂ ਨਾ ਦੁਬਾਰੇ ਬਦਲ ਕੇ ਮੈਂ ਕਿਉਂ ਛੇੜਾਂ? ਅਸੀਂ ਕੁਝ ਬੰਦਿਆਂ ਨੂੰ ਕਿਹਾ, ਗਿਣਤੀ ਦੇ ਬੰਦਿਆਂ ਨੂੰ ਜਿਹੜਿਆਂ ਨੇ ਗਵਾਹੀ ਕਰੀ, ਉਦੋਂ ਦੂਜੇ ਨੂੰ ਕਿਸੇ ਨੂੰ ਕੁਝ। ਉਹਨਾਂ ਨੇ ਗਦਾਰੀ ਕਿਹੜੀ ਕਰੀ ਸੀ? ਚਲੋ ਮੈਂ ਬਸ ਜਿਹੜੀ ਮੈਂ ਗੱਲ ਜਨਵਰੀ 2021 ਦੀ ਗੱਲ ਯਾਦ ਆ? ਹਾਂ, ਜਦੋਂ ਪੰਨੂ ਪੰਧੇਰ ਦੀ ਸਟੇਜ ਤੇ ਗੋਲੇ ਸੁੱਟੇ ਜਾ ਰਹੇ ਸੀ, ਬੀਬੀਆਂ ਨੂੰ ਚੁੱਕਿਆ ਜਾ ਰਿਹਾ ਸੀ, ਰਣਜੀਤ ਸਿੰਘ ਦੇ ਕੇਸ ਖਿੱਚੇ ਜਾ ਰਹੇ ਸੀ, ਯਾਦ ਆ ਉਹ ਸਾਰਾ? ਯਾਦ ਆ। ਉਦੋਂ ਕਿਉਂ ਨਹੀਂ ਏਕਤਾ ਦੀ ਗੱਲ ਹੋਈ? 20 ਦਿਨ ਮਗਰੋਂ ਜਾਂਦਾ ਪੰਧੇਰ ਸਾਥੋਂ, ਸਾਨੂੰ ਤਾਂ ਉੱਥੇ ਰੋਕ ਲਿਆ। ਢਿੱਲੋਂ ਸਾਹਿਬ ਆਪ ਹੀ ਜਵਾਬ ਦੇ ਦੇ, ਪੰਧੇਰ ਨੂੰ ਸਾਥੋਂ ਮੂਹਰੇ ਕਿਵੇਂ ਬਾਹਤਾ ਜਾ? ਗਾਹਾਂ ਗੱਲ ਤਾਂ ਫੇਰ ਕਰ ਲਾਂਗੇ ਆਪਾਂ, ਬਸ ਜਿਵੇਂ ਗਰਾਹਾਂ ਮਗਰ ਰੋਕਿਆ ਸੀ, ਪੰਧੇਰ ਨੂੰ ਸਾਡੇ ਮਗਰਲੇ ਪਾਸੇ ਕਿਉਂ ਨਾ ਰੋਕਿਆ? ਪ੍ਰਸ਼ਾਸਨ ਨੇ, ਸਰਕਾਰ ਨੇ, ਕਿੱਥੇ ਗੜਬੜਾ? ਤੁਸੀਂ ਕੀ ਮੰਨਦੇ? ਮੈਂ ਕਾਨੂੰਨ ਕੁਛ ਕਹਿਣ ਦੀ ਲੋੜ ਨਹੀਂ। ਇਸੇ ਕਰਕੇ ਤੁਹਾਡੇ ਕੋਲ ਆਏ ਨਾ ਇਹ ਗੱਲਾਂ ਦੇ ਜਵਾਬ। ਤੁਸੀਂ ਕੀ ਮੰਨਦੇ ਹੋ? ਮੈਂ ਤੁਹਾਨੂੰ ਪੁੱਛਣਾ ਚਾਹਣਾ, ਗਰਾਹਾਂ ਨੂੰ ਐਡੀ ਵੱਡੀ ਜਥੇਬੰਦੀ ਗਰਾਹਾਂ ਨੂੰ ਮਗਰ ਰੋਕ ਲਿਆ, ਸਾਡੀ ਸਟੇਜ ਤੇ ਕਰਾਉਣ ਨਹੀਂ ਦਿੱਤਾ, ਠੀਕ ਹੈ ਨਾ ਗੱਲ? ਰੋਕਿਆ ਕਿਹਨੇ ਆ? ਪ੍ਰਸ਼ਾਸਨ ਨੇ ਵੀ ਇਦੋਂ ਗਾਹਾਂ ਚੱਲ, ਉਹਨਾਂ ਨੇ ਸਿਆਣ ਸੋਚ ਹੀ ਬੁੱਝ ਲਿਆ ਵੀ ਅਸੀਂ ਗਾਹਾਂ ਜਾਣਾ ਨਹੀਂ, ਮਗਰ ਬਹਿ ਗਏ ਸਾਥੋਂ, ਠੀਕ ਹੈ। ਇਹ ਸਾਥੋਂ ਮਗਰਲੇ ਪਾਸੇ ਕਿਉਂ ਨਾ ਬੈਠਾ ਗਾਹਾਂ? ਕਿਉਂਕਿ ਕਾਰਨ ਕੀ ਹੈ? ਇਸੇ ਕਰਕੇ ਤੁਹਾਡੇ ਕੋਲ ਆਏ ਅੱਜ ਵੀ ਤੁਸੀਂ ਜਵਾਬ ਇਹ ਤਾਂ ਫਿਰ ਪੰਧੇਰ ਹੀ ਦੱਸ ਸਕਦਾ ਵੀ ਉਹ ਕਿਉਂ ਗਾਹਾਂ ਕਿਵੇਂ ਵਗ ਗਿਆ। ਹੁਣ ਜਦੋਂ ਮੱਚਦੀ ਅੱਗ 'ਚ ਅਸੀਂ ਜਾਵਾਂਗੇ ਗਾਹਾਂ ਟੱਪ ਕੇ ਇੱਕ ਵੱਡੀ ਸਟੇਜ ਤੋਂ, ਫਿਰ ਤਾਂ ਹਮਲਾ ਵੀ ਹੋ ਸਕਦਾ ਹੈ। ਉਹਦੀ ਮਦਦ ਕਰਨਾ ਤਾਂ ਉਹ ਲਿਜਾਣ ਵਾਲੇ ਤੁਹਾਡਾ ਧਰਮ ਨਹੀਂ ਸੀ ਉਹਦੀ ਮਦਦ ਕਰਨਾ। ਕਰੀਏ ਬਾਕੀ ਬਸ ਥੋੜਾ ਜਿਹਾ ਇੱਕ ਬਚਤ ਰੱਖੀ ਸੀ ਵੀ ਉਹ 5-4 ਹਜ਼ਾਰ ਬੰਦਾ ਉਹ ਆ ਗਿਆ ਉਧਰੋਂ, 5000 ਸਾਡਾ ਮੁੰਡਾ ਵਗ ਜੇ, ਵੱਡਾ ਜਾਨੀ ਨੁਕਸਾਨ ਹੋ ਜੇ, ਵੀ ਤਰੀਕੇ ਨਾਲ ਰੋਕਿਆ ਜਾਵੇ ਉਹਨਾਂ ਨੂੰ। ਆਪ 'ਚ ਉਹ ਤਾਂ ਚਾਹੁੰਦੇ ਸੀ ਵੀ ਲੜਾਈ ਹੋ ਜੇ, ਸਾਡੇ RRS ਦੇ 5-7 ਬੰਦੇ ਮਾਰ ਦੇਣ, ਪੁਲਿਸ ਦੇ ਮਾਰ ਦੇਣ, ਉਦੋਂ ਬਾਅਦ ਅਸੀਂ ਮੋਰਚਾ ਚੁਕਾ ਦਈਏ। ਉਹੀ ਤਾਂ ਕਰਾਉਣਾ ਚਾਹੁੰਦੇ ਸੀਗੇ, ਉਹਨੂੰ ਅਸੀਂ ਰੋਕ ਲਿਆ। ਸਾਡੇ ਜਿਹੜੇ ਨੌਜਵਾਨ ਖੜ ਜਾਓ ਵੀ ਸਿਆਣੇ ਬੰਦੇ ਜਾਣਗੇ, ਜਾ ਕੇ ਗੱਲ ਕਰਨਗੇ, ਤੁਸੀਂ ਨਹੀਂ ਜਾਣਾ ਕਿਸੇ ਨੇ, ਰੋਕਿਆ ਉਹਨੂੰ। ਜੇ ਕਿਤੇ ਅਸੀਂ ਉੱਥੇ ਸਟੇਜ ਤੇ ਖੁੱਲ੍ਹ ਦੇ ਦਿੰਦੇ, ਉੱਥੇ ਵੱਡਾ ਦਿਖਾਂਤ ਹੋ ਜਾਂਦਾ, ਮਤਲਬ ਸਾਰਾ ਅੰਦੋਲਨ ਉਹਦੀ ਪੱਟਿਆ ਜਾਂਦਾ। ਉਹ ਉਦੋਂ ਤਾਂ ਨਹੀਂ ਹੋਇਆ, ਜਾਂ ਇਹ ਮਗਰੋਂ ਹੋਇਆ ਸੀ ਨਾ, ਇਹ ਤਾਂ ਜਿਹੜਾ ਹਮਲਾ ਤਾਂ ਹਮ ਬਾਅਦ 'ਚ ਹੋਇਆ ਸੀਗਾ। ਜਿਹੜਾ 26 ਨੂੰ ਮਤਲਬ ਹੋਇਆ, ਉਹ ਕੁਛ ਸ਼ਰਾਰਤੀ ਅਨਸਰ ਲੱਗੇ ਹੋਏ ਤੇ ਮੂਹਰੇ ਉਹਨਾਂ ਨੇ ਕਰਾਤਾ। ਸ਼ਰਾਰਤੀ ਅਨਸਰ ਕਿਵੇਂ ਮੂਹਰੇ ਲੱਗ ਗਏ? ਉਹ ਤਾਂ ਕਹਿੰਦੇ ਨੇ ਵੀ ਸਾਡੇ ਆਗੂ ਸਰਕਾਰ ਸਾਰਾ ਕੁਝ ਫਿੱਟ ਕਰ ਦਿੰਦੀ ਆ, ਵੱਡੀਆਂ ਗੱਲਾਂ ਫਿੱਟ ਕਰ ਦਿੰਦੀ ਆ ਸਰਕਾਰ। ਉਹ ਫੌਜਾਂ ਦੇ ਵਿੱਚ ਬੰਦੇ ਭਰਤੀ ਕਰ ਦਿੰਦੀ ਆ, ਬੱਚਾ ਲਾਉਂਦੀ ਆ। ਜਨਰਲ ਉਸੇ ਸਟੇਟਮੈਂਟ ਤੇ ਜੋ ਪਹਿਲਾਂ ਸੀ। ਕਿਵੇਂ? ਅੱਜ ਵੀ ਉਸੇ ਸਟੇਟਮੈਂਟ ਤੇ ਜੋ ਪਹਿਲਾਂ ਸੀ 2.5 ਸਾਲ। 2.5 ਸਾਲ ਕੀ ਮਤਲਬ ਮੈਂ ਤੁਹਾਨੂੰ ਕਹੀ ਤੀ ਗੱਲ। ਰਹਿੰਦੀ ਦੁਨੀਆ ਤੱਕ ਕੀ ਇਸੇ ਸਟੇਟਮੈਂਟ ਤੇ ਰਹੋਗੇ ਜਿੰਨਾ ਚਿਰ ਜਾਵਾਂਗੇ। ਅੱਜ ਵੀ ਦੀਪ ਸਿੱਧੂ ਕੁਛ ਨਹੀਂ ਤੁਹਾਡੇ ਲਈ? ਮੈਂ ਕਿਉਂ ਨਾ ਲਵਾਂ ਕਿਸੇ ਦਾ ਮਤਲਬ, ਮੈਂ ਕਿਉਂ ਕਹੂੰਗਾ ਮਤਲਬ। ਇੱਥੇ ਮੇਰੇ ਸਵਾਲ ਕਰਤਾ ਚੰਡੀਗੜ੍ਹ ਪੱਤਰਕਾਰ ਨੇ, ਕਹਿੰਦੇ ਪ੍ਰਧਾਨ ਜੀ ਨੌਜਵਾਨ ਨਹੀਂ ਆਏ। ਮੈਂ ਕਿਹਾ ਨੌਜਵਾਨ ਤਾਂ ਆਏ ਨੇ, ਸ਼ਰਾਰਤੀ ਨਹੀਂ ਆਏ। ਨੌਜਵਾਨ ਤਾਂ ਆਏ ਨੇ। ਸ਼ਰਾਰਤੀ ਕਿਹਨੂੰ ਕਹਿੰਦੇ ਹੋ ਯਾਰ? ਮਤਲਬ ਤੂੰ ਨਹੀਂ ਮੈਨੂੰ 3000 ਦਾ ਜਵਾਬ ਦਿੱਤਾ, ਸਵਾਲ ਤਾਂ ਮੈਂ ਕਿਉਂ ਦੂੰ? ਤੂੰ ਆ ਕੇ 9 ਲੈ ਦੂੰ, ਤੂੰ 3000 ਦਾ 9 ਲੈ ਦੇ, ਮੈਂ ਲੈ ਦੂੰਗਾ, ਲੈ ਦੂੰ ਸੱਚੀ ਲੈ, ਚਾਹੇ ਕੁਛ ਹੋ ਜੇ। ਵੀ ਇਹ ਬੰਦੇ ਨੇ ਕਿਹਾ, ਕਹਿ ਦੇ ਵੀ ਇਹ ਬੰਦੇ ਨੇ ਕਿਹਾ 3000, ਮੈਂ ਨਾ ਲਾਉਂਦੀ ਫਿਰ ਸਾਰਿਆਂ ਦਾ, ਜਿਹੜੇ ਪਹਿਲਾਂ ਲੈ ਨੇ। ਹਾਂ ਕਰ ਲੈ, ਦੇਖ ਨਹੀਂ 3000 ਵਾਲਾ ਤਾਂ ਤੁਹਾਡਾ ਬੰਦਾ ਹੀ ਆ। ਨਹੀਂ ਖਾ ਫਿਰ ਤੂੰ ਅਸੀਂ ਕਿਉਂ ਦੇਖੋ ਫਿਰ ਮੈਂ ਕਿਉਂ ਨਾ ਲਊਂਗਾ? ਮੈਂ ਸ਼ਰਾਰਤੀ ਕਹਤਾ ਉਹਨਾਂ ਨੂੰ ਜਿਹੜੇ ਗੜਬੜ ਕਰੀਏ, ਮੈਂ ਨਾ ਕਿਉਂ ਲਊਂਗਾ? ਜਿਨ੍ਹਾਂ ਨੇ 26 ਜਨਵਰੀ ਨੂੰ ਕਰੀ ਹੈ। ਹਾਂ ਜਿਹੜੇ 26 ਜਨਵਰੀ ਕਰੀ, ਬਸ ਉਨੀ ਗੱਲ ਮੈਂ ਕਹੀ ਤੀ। ਮੈਨੂੰ ਮੈਂ ਕਿਉਂ ਨਾ ਲਊ? ਨਾ ਪਹਿਲਾਂ ਲੈਣਾ ਹੋਣੇ ਜੀ। ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਇਹ ਗੱਲਬਾਤ ਸੀ ਉਹ ਰੁਲਦੂ ਸਿੰਘ ਮਾਨਸਾ ਦੇ ਨਾਲ ਕਰ ਰਹੇ ਸੀ। ਤਾਂ ਇਹ ਗੱਲਬਾਤ
ਕਿਸਾਨ ਅੰਦੋਲਨ ਨੂੰ ਲੈ ਕੇ ਹੋਈ ਆ। ਬੇਸ਼ੱਕ ਉਹ 2020 ਦਾ ਕਿਸਾਨ ਅੰਦੋਲਨ ਹੋਵੇ ਤੇ ਬੇਸ਼ੱਕ ਉਹ 2024 ਦਾ ਕਿਸਾਨ ਅੰਦੋਲਨ ਹੋਵੇ, ਪਰ ਅੰਦੋਲਨ ਦੇ ਵਿੱਚੋਂ ਨਿਕਲਿਆ ਕੀ ਕੁਝ ਆ ਉਹ ਤਾਂ ਵਕਤ ਦੱਸੇਗਾ ਜਾਂ ਤੁਹਾਡੇ ਕਮੈਂਟ ਦੱਸਣਗੇ ਕਿ ਰੁਲਦੂ ਸਿੰਘ ਮਾਨਸਾ ਦੇ ਨਾਲ ਜੋ ਗੱਲਾਂ ਹੋਈਆਂ ਨੇ ਉਹ ਕਿੰਨੀਆਂ ਕੁ ਸਹੀ ਹੋਈਆਂ ਨੇ ਤੇ ਕਿੰਨੀਆਂ ਕੁ ਗਲਤ ਹੋਈਆਂ ਨੇ। ਤਾਂ ਸੋ ਮੈਂ ਤੁਹਾਡੇ ਰੂਬਰੂ ਇਹ ਇੱਕ ਮੁਲਾਕਾਤ ਲੈ ਕੇ ਹੋਇਆ ਸੀ, ਤਾਂ ਇਸ ਤੋਂ ਬਾਅਦ ਲਗਾਤਾਰ ਜਿਹੜੀਆਂ ਮੁਲਾਕਾਤਾਂ ਨੇ ਉਹ ਲੈ ਕੇ ਹਾਜ਼ਰ ਹੁੰਦਾ ਰਹਾਂਗਾ। ਰੁਲਦੂ ਸਿੰਘ ਜੀ ਕੁਛ ਹੋਰ ਤਾਂ ਨਹੀਂ ਕਹਿਣਾ? ਖਾਲਸਾ ਬਹੁਤ ਕੁਝ ਕਹਿ ਲਿਆ ਜੀ। ਤਾਂ ਰੁਲਦੂ ਸਿੰਘ ਜੀ ਵੀ ਫਤਿਹ ਬੁਲਾ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਅਜਿਹੀਆਂ ਮੁਲਾਕਾਤਾਂ ਹੁੰਦੀਆਂ ਰਹਿਣੀਆਂ ਨੇ। ਸ਼ੁਰੂਆਤ ਇੱਥੋਂ ਕਰ ਲਈਏ ਕਿ ਪਹਿਲਾਂ ਵਾਲੇ ਅੰਦੋਲਨ ਤੇ ਹੁਣ ਵਾਲੇ ਅੰਦੋਲਨ ਦੇ ਵਿੱਚ ਫਰਕ ਕਿੰਨਾ ਕੁ ਮੰਨਦੇ ਹੋ? ਹੁਣ ਕਿੱਥੇ 32 ਕਿੱਥੇ 4। ਫਿਰ ਇਹਨਾਂ ਨੇ ਬਿਆਨ ਦਿੱਤਾ ਵੱਡੀ ਪੱਧਰ ਵੀ 17 ਜਥੇਬੰਦੀਆਂ, 17 ਪੰਜਾਬ 'ਚ ਨਹੀਂ ਹੈਗੀਆਂ, ਕਿੱਥੇ 17 ਕਿੱਥੇ 400। ਇਹ 3-4 ਗੱਲਾਂ ਦਾ ਫਰਕ ਹੈ। ਪਰ ਇਕੱਠ ਤਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਲੱਗ ਰਿਹਾ ਉੱਥੇ। ਐਤਕੀ ਇਕੱਠ ਮੇਰੇ ਹਿਸਾਬ ਤੋਂ ਉਹ ਵੱਧ ਤੋਂ ਵੱਧ 15,000, ਘੱਟ ਤੋਂ ਘੱਟ 10,000 ਇਦੋਂ ਵੱਧ। ਇਸ ਵਾਰ ਕਿਉਂ ਇੰਨੇ ਭੁਲੇਖੇ ਪੈ ਰਹੇ ਨੇ ਕਿ ਅਸੀਂ ਸਾਡੇ ਤੋਂ ਬਿਨਾਂ ਅੰਦੋਲਨ ਹੀ ਨਹੀਂ ਜਿੱਤਿਆ ਜਾਣਾ, ਸਾਡੇ ਤੋਂ ਬਿਨਾਂ ਦਿੱਲੀ ਨਹੀਂ ਪਹੁੰਚ ਸਕੇ, ਜਾਂ ਸਾਡੇ ਤੋਂ ਬਿਨਾਂ ਸਰਕਾਰ ਦੇ ਨਾਲ ਪੰਗੇ ਹੀ ਨਹੀਂ ਲਿਆ ਗਿਆ? ਕਿਸਾਨ ਦੇ ਉੱਪਰ ਬੁਲਟ ਦਾਗੀਆਂ ਜਾ ਰਹੀਆਂ ਨੇ। ਇੱਕ ਸਵਾਲ ਜਿਹੜਾ ਕਿ ਕਾਫੀ ਵਾਇਰਲ ਹੋ ਰਿਹਾ, ਇੱਕ ਕੁੜੀ ਨੇ ਪੁੱਛਿਆ ਸੀਗਾ ਸਵਾਲ, ਉਹ ਕਹਿੰਦੀ ਕਿ ਕੀ ਕਿਸਾਨ ਆਗੂਆਂ ਦੀ ਇਸ ਵਾਰ ਹੈਂਕੜਬਾਜ਼ੀ ਸਮਝੀਏ? ਹੈਂਕੜਬਾਜ਼ੀ ਕਿਸੇ 'ਚ ਨਹੀਂ। ਮੇਰੀ ਗੱਲ ਸੁਣੋ, ਇੱਕ ਫੋਰਨ ਤਾਂ ਪਹਿਲੇ ਸਾਡੇ ਚੱਲਦਾ। ਕੀ ਮੰਨਦੇ ਹੋ ਵੀ ਤੁਸੀਂ ਉਹ ਅੰਦੋਲਨ ਜਿੱਤ ਲਿਆ ਸੀ? ਹਾਂ ਬਿਲਕੁਲ। ਮੈਂ ਅੱਜ ਵੀ ਐਮਐਸਪੀ ਦੀ ਲੜਾਈ ਨਹੀਂ ਢਿੱਲੋਂ ਸਾਹਿਬ ਬੈਠੇ ਹੋਏ, ਮੈਨੂੰ ਜਵਾਬ ਦੇ ਦੇਣਗੇ। ਬਿਜਲੀ ਐਕਟ ਤਾਂ ਫਿਰ ਵੀ ਲੱਗ ਨਹੀਂ, ਬਿਲਕੁਲ ਨਹੀਂ। ਉਹਨਾਂ ਨੇ ਮੰਨ ਲਿਆ ਵੀ ਅਸੀਂ ਮਤਲਬ ਇਹਨੂੰ ਖਤਮ ਕਰ ਦਾਂਗੇ। ਮੇਰੀ ਗੱਲ ਸੁਣੋ, ਤਿੰਨੇ ਕਾਲੇ ਕਾਨੂੰਨ ਛੋਟੇ ਖਤਮ ਕਰੇ, ਉਹ ਮੰਗਾਂ ਤਾਂ ਉੱਥੇ ਜਾ ਕੇ ਜੁੜੀਆਂ। ਫਿਰ ਦੋਸ਼ੀ ਕੌਣ ਹੈ ਇਸ ਗੱਲ ਦਾ ਵੀ ਜਿਹੜਾ ਏਕਤਾ ਨਹੀਂ ਹੋਣ ਦਿੰਦਾ? ਅਸੀਂ ਤਾਂ ਤਿਆਰ ਸੀ। ਜਦੋਂ ਪਹਿਲਾਂ ਵਾਲਾ ਅੰਦੋਲਨ ਲੜਿਆ ਉਦੋਂ ਤੁਸੀਂ ਕਿਹਾ ਕਿ ਰਾਜਨੀਤਿਕ ਬੰਦਾ ਇੱਥੇ ਨਹੀਂ ਆਊਗਾ। ਬਿਲਕੁਲ। ਰਵਨੀਤ ਸਿੰਘ ਬਿੱਟੂ ਤੁਹਾਡੇ ਉੱਥੇ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਗਏ, ਉਹਨਾਂ ਦਾ ਤੁਸੀਂ ਵਿਰੋਧ ਕਰਿਆ। ਉਹਨਾਂ ਦੇ ਨਾਲ ਕੁਲਵੀਰ ਸਿੰਘ ਜੀ ਗਏ, ਉਹਨਾਂ ਦਾ ਵੀ ਵਿਰੋਧ ਕਰਿਆ। ਜਿਹੜਾ ਰਾਜਨੀਤਿਕ ਲੀਡਰ ਪਹਿਲਾਂ ਵਾਲੇ ਅੰਦੋਲਨ ਦੇ ਵਿੱਚ ਗਿਆ, ਤੁਸੀਂ ਉਹਨਾਂ ਦਾ ਵਿਰੋਧ ਕਰਿਆ। ਫਿਰ ਹੁਣ ਕਿਉਂ ਰਾਜਨੀਤਿਕ ਲੀਡਰ ਤੁਸੀਂ ਇਸ ਅੰਦੋਲਨ ਦਾ ਹਿੱਸਾ ਬਣ? ਏਕਤਾ ਦਾ ਜੇ ਭਗੌੜਾ ਹੈ, ਮੈਨੂੰ ਕਹਿਣਾ ਪਊਗਾ ਡੱਲੇ ਵਾਲਾ। ਓਸ਼ੋ ਕਹਿੰਦਾ ਕਿ ਰਾਜਨੀਤੀ ਬੁੱਢਿਆਂ ਦੀ ਉਹ ਖੇਡ ਆ ਜਿਹੜੀ ਨੌਜਵਾਨਾਂ ਦੀਆਂ ਲਾਸ਼ਾਂ ਤੇ ਖੇਡੀ ਜਾਂਦੀ ਆ, ਤੇ ਅੱਜ ਅਸੀਂ ਉਸੇ ਰਾਜਨੀਤੀ ਦੀ ਗੱਲ ਕਰਾਂਗੇ ਤੇ ਉਸੇ ਰਾਜਨੀਤੀ ਤੋਂ ਨਿਕਲੇ ਅੰਦੋਲਨਾਂ ਦੀ ਗੱਲ ਕਰਾਂਗੇ, ਕਿਉਂਕਿ ਨੌਜਵਾਨਾਂ ਦੀਆਂ ਲਾਸ਼ਾਂ ਵਿਸਦੀਆਂ ਨੇ ਅੰਦੋਲਨਾਂ ਦੇ ਵਿੱਚ। ਜਦੋਂ ਜਾਂਦੇ ਨੇ ਤਾਂ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੇ ਜੰਗ ਜਾਣ ਵਾਲੇ ਬੰਦੇ ਹੁੰਦੇ ਨੇ ਉਹ ਆਮ ਨਹੀਂ ਹੁੰਦੇ। ਉਹਨਾਂ ਨੂੰ ਪਤਾ ਹੁੰਦਾ ਕਿ ਅਸੀਂ ਮਰ ਵੀ ਜਾਣਾ, ਅਸੀਂ ਉੱਥੇ ਖੱਪ ਵੀ ਜਾਣਾ, ਪਰ ਫਿਰ ਵੀ ਅੰਦੋਲਨ ਦੇ ਵੱਲ ਨੂੰ ਉਹ ਮੂੰਹ ਕਰਕੇ ਤੁਰਦੇ ਨੇ ਤੇ ਅੰਦੋਲਨ ਦਾ ਹਿੱਸਾ ਬਣਦੇ ਨੇ। ਇਸ ਵਕਤ ਅਸੀਂ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਦੇ ਨਾਲ ਬੈਠੇ ਹਾਂ, ਕਿਉਂਕਿ ਇਹ ਤਸਵੀਰ ਇਸੇ ਕਰਕੇ ਤੁਹਾਡੇ ਰੂਬਰੂ ਕਰਨ ਲੱਗੇ ਹਾਂ। ਇੱਕ ਕਿਸਾਨੀ ਅੰਦੋਲਨ ਚੱਲ ਰਿਹਾ, ਪੰਜਾਬ ਤੇ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਕਿਸਾਨ ਨੇ, ਤੇ ਦੂਸਰੇ ਪਾਸੇ ਕਿਸਾਨ ਲੀਡਰਾਂ ਦੇ ਵਿੱਚ ਵਾਦ ਵਿਵਾਦ ਵੀ ਖੜਾ ਹੁੰਦਾ ਨਜ਼ਰ ਆ ਰਿਹਾ। ਅਸੀਂ ਸਵਾਗਤ ਕਰਦੇ ਹਾਂ ਜੀ, ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਵਰਕਲ ਸਾਹਿਬ ਰੁਲਦੂ ਜੀ, ਸ਼ੁਰੂਆਤ ਇੱਥੋਂ ਕਰ ਲਈਏ ਕਿ ਪਹਿਲਾਂ ਵਾਲੇ ਅੰਦੋਲਨ ਤੇ ਹੁਣ ਵਾਲੇ ਅੰਦੋਲਨ ਦੇ ਵਿੱਚ ਫਰਕ ਕਿੰਨਾ ਕੁ ਮੰਨਦੇ ਹੋ? ਮੇਰਾ ਖਿਆਲ ਹੈ ਵੀ ਕਾਫੀ ਅੰਤਰ ਹੈ, ਬਹੁਤ ਜ਼ਿਆਦਾ ਵੱਡਾ ਅੰਤਰ ਹੈ ਪਹਿਲਾਂ ਵਾਲੇ ਅੰਦੋਲਨ ਨੂੰ। ਪਹਿਲਾਂ ਵਾਲਾ ਅੰਦੋਲਨ ਸ਼ੁਰੂ ਕੀਤਾ ਗਿਆ ਸੀ ਪੰਜਾਬ ਤੋਂ। ਪਹਿਲਾਂ ਟਰੈਕਟਰ ਮਾਰਚ ਕੀਤਾ, ਫਿਰ ਸੜਕਾਂ ਜਾਮ ਕੀਤੀਆਂ, ਫਿਰ ਸੜਕਾਂ ਜਾਮ ਤੋਂ ਰੇਲਾਂ ਰੋਕੀਆਂ। ਉਹ 3 ਮਹੀਨੇ ਅੰਦੋਲਨ ਪਹਿਲਾਂ ਸ਼ੁਰੂ ਹੋ ਗਿਆ ਸੀ ਇੱਥੇ। ਉਹ ਹੌਲੀ ਹੌਲੀ ਭਖਦਾ ਮਤਲਬ ਜੇ ਕਹਿ ਦਈਏ ਸਾਰੇ ਭਾਰਤ ਦੇ ਵਿੱਚ ਫੈਲ ਗਿਆ। ਇੱਕ ਤਾਂ ਇਹਦਾ ਇਹੀ ਫਰਕ ਹੈ। ਇੱਕ ਇਹ ਫਰਕ ਹੈਗਾ ਉਦੋਂ ਸਾਡੀ ਇਕਜੁੱਟਤਾ ਸੀ। ਜਿਵੇਂ ਪੰਜਾਬ ਦੇ ਵਿੱਚ 12 ਜਥੇਬੰਦੀਆਂ ਦਾ ਇੱਕ ਗਰੁੱਪ ਬਣਿਆ ਹੋਇਆ ਸੀ, 13 ਦਾ ਇੱਕ ਬਣਿਆ ਹੋਇਆ ਸੀ। 13 ਗਰੁੱਪ ਹੈਗਾ ਸੀ ਰਾਜੇਵਾਲ ਸਾਹਿਬ ਨਾਲ, 12 ਹੈਗਾ ਸੀ ਸਾਡੇ ਨਾਲ। ਅਸੀਂ ਪਹਿਲਾਂ ਦੋਨੇ ਗਰੁੱਪ ਇਕੱਠੇ ਹੋਏ, ਆਪਦੇ ਮਤਭੇਦ ਪਾਸੇ ਕੱਢੇ, ਆਪਦੇ ਵਿਚਾਰ ਪਾਸੇ ਰੱਖੇ। ਬਾਅਦ ਦੇ ਮੋਗੇ ਮੀਟਿੰਗ ਹੋਈ, ਉੱਥੇ ਮੈਂ ਖੁਦ ਆਪ ਕਿਹਾ ਵੀ ਰਾਜੇਵਾਲ ਸਾਹਿਬ ਦੀ ਪ੍ਰਧਾਨਗੀ ਹੋਣੀ ਚਾਹੀਦੀ ਹੈ। ਇਹ ਲੱਗ ਜੇ ਪਤਾ ਵੀ ਇਕਤਾ ਹੋ ਗਈ, ਰਾਜੇਵਾਲ ਦੀ ਪ੍ਰਧਾਨਗੀ ਹੋਈ।
ਅਸੀਂ ਆਪਦੇ ਸਾਰੇ ਵਿਚਾਰ ਛੱਡ ਕੇ ਅਸੀਂ ਇਹਦੀ ਸ਼ੁਰੂਆਤ ਕਰਤੀ। ਫਿਰ ਸਾਡੀਆਂ ਚੰਡੀਗੜ੍ਹ ਤੁਸੀਂ ਆਉਂਦੇ ਰਹੋ ਜੀ, ਕਈ ਪ੍ਰੈਸ ਕਾਨਫਰੰਸਾਂ ਹੋਈਆਂ, ਅਸੀਂ ਮੀਟਿੰਗਾਂ ਕਰੀਆਂ ਵੀ ਆਪਾਂ ਗਾਹਾਂ ਤਿਆਰੀ ਕਰਨੀ ਹੈ ਦਿੱਲੀ ਦੀ। ਉਹ ਹੌਲੀ ਹੌਲੀ ਕਰਦੇ ਕਰਦੇ ਸਾਡੀਆਂ ਮਤਲਬ 32 ਜਥੇਬੰਦੀਆਂ ਹੋ ਗਈਆਂ, ਚੱਲ ਪਏ। ਇੱਕ ਉਦੋਂ ਅਸੀਂ ਇਹ ਕਹਿ ਕੇ ਤੁਰੇ ਸੀਗੇ ਵੀ ਅਸੀਂ ਜਿੱਥੇ ਸਰਕਾਰ ਸਾਨੂੰ ਰੋਕੂਗੀ ਅਸੀਂ ਗਾਹਾਂ ਨਹੀਂ ਜਾਣਾ, ਬੈਠਾਂਗੇ। ਸਰਕਾਰ ਨੇ ਮੇਰਾ ਖਿਆਲ ਇਸ ਗੱਲ ਤੋਂ ਭੋਲਾ ਕੰਮ ਰੱਖਿਆ, ਉਹਨੇ ਨਹੀਂ ਇੰਤਜ਼ਾਮ ਤਕੜੇ ਕਰੇ। ਠੀਕ ਹੈ, ਚਲੋ ਨਾਲ ਸਾਡੇ ਨੌਜਵਾਨ ਸੀਗੇ, ਸਾਰੇ ਲੋਕ ਸੀ ਪੰਜਾਬ ਦੇ, ਗਾਹਾਂ ਹਰਿਆਣੇ ਸਰਗਰਮ ਸੀਗੇ। ਕਈ ਥਾਂ 'ਤੇ ਹਰਿਆਣੇ ਵਾਲਿਆਂ ਨੇ ਉਹ ਜਿਹੜੇ ਬੈਰੀਅਰ ਸੀ ਉਹ ਚੱਕਤੇ, ਕਈ ਵਾਰ ਆਪਣੇ ਪੰਜਾਬ ਦੇ ਨੌਜਵਾਨਾਂ ਲਈ ਲੋਕਾਂ ਨੇ ਉਹ ਚੱਕਤੇ, ਤਾਂ ਅਸੀਂ ਦਿੱਲੀ ਪਹੁੰਚ ਗਏ। ਮੋਰਚਾ ਜਚ ਗਿਆ, ਵਧੀਆ ਚੱਲਿਆ। ਅਤੇ ਐਤਕੀ ਜਿਹੜਾ ਪਹਿਲਾਂ ਹੀ ਕਿਹਾ ਗਿਆ ਵੀ ਜੋ ਕੁਛ ਵੀ ਪੰਦਨ ਕਰ ਲਈਏ, ਮਤਲਬ ਵੀ ਅਸੀਂ ਤੋੜ ਕੇ ਜਾਵਾਂਗੇ, ਅਤੇ ਸਰਕਾਰ ਨੇ ਵੀ ਆਪਦੇ ਪੱਕੇ ਪ੍ਰਬੰਧ ਕਰ ਲਏ। ਉਹ ਕੰਧਾਂ ਕੱਢ ਦੇਣੀਆਂ, ਇੱਟਾਂ ਦੀਆਂ ਨਹੀਂ ਕੱਢੀਆਂ, ਸਗੋਂ ਬਾਜਰੀ ਦੀਆਂ ਕੱਢਦੀਆਂ, ਲੋਹੇ ਦੇ ਕਿੱਲ ਕੱਢ ਦੇਣੇ, ਉਹਨਾਂ ਨੇ ਵੀ ਆਪਦੀ ਮਜ਼ਬੂਤੀ ਕਰ ਲਈ। ਅਤੇ ਇੱਧਰੋਂ ਜਥੇਬੰਦੀਆਂ ਵੀ ਘੱਟ ਰਹਿ ਗਈਆਂ, ਸਾਰੀਆਂ ਜਥੇਬੰਦੀਆਂ ਤਾਂ ਹੈ ਨਹੀਂ। ਹੁਣ ਜਦੋਂ ਮੰਨੋਗੇ ਇਸ ਮੋਰਚੇ ਦੇ ਵਿੱਚ ਜਿਹੜੀਆਂ 32 ਜਥੇਬੰਦੀਆਂ ਚੋਂ ਸਿਰਫ 4 ਜਥੇਬੰਦੀਆਂ, ਡੱਲੇਵਾਲ ਸਾਹਿਬ, ਸਰਜੀਤ ਫੂਲ, ਸੰਘਾ, ਬਲਦੇਵ ਸਰ, ਪੁਰਾਣੀਆਂ ਚੋਂ ਜੇ ਆਪਾਂ ਕਰਦੇ 32 ਚੋਂ ਜਿਹੜੀਆਂ ਲੜਕੀਆਂ ਆਈਆਂ ਅੰਦੋਲਨ ਉਹ ਚੋਂ 4 ਨੇ। ਹੁਣ ਕਿੱਥੇ 32 ਕਿੱਥੇ 4। ਫਿਰ ਇਹਨਾਂ ਨੇ ਬਿਆਨ ਦਿੱਤਾ ਵੱਡੀ ਪੱਧਰ ਵੀ 17 ਜਥੇਬੰਦੀਆਂ, 17 ਪੰਜਾਬ 'ਚ ਨਹੀਂ ਹੈਗੀਆਂ, ਕੁਛ ਹਰਿਆਣੇ ਦੀਆਂ ਨੇਗੀਆਂ, ਕੁਛ ਰਾਜਸਥਾਨ ਦੀਆਂ ਨੇ, ਕੁਛ ਯੂਪੀ ਦੀਆਂ ਨੇ, ਕੁਛ 2 ਬਾਹਰੋਂ ਹੋਣਗੀਆਂ। ਕਿੱਥੇ 17 ਕਿੱਥੇ 400, ਇਹ 3-4 ਗੱਲਾਂ ਦਾ ਫਰਕ ਹੈ। ਜੋ ਤੁਸੀਂ ਕਿਹਾ ਕਿ ਇਸ ਵਾਰ ਜਿਹੜਾ ਅੰਦੋਲਨ ਆ ਉਹਦਾ ਕਾਫੀ ਫਰਕ ਆ, ਜਿਹੜਾ ਪਹਿਲਾਂ ਵਾਲਾ ਅੰਦੋਲਨ ਸੀ ਉਹ ਸਾਰੀਆਂ ਜਥੇਬੰਦੀਆਂ ਨੇ ਇਕੱਠੇ ਹੋ ਕੇ ਲੜਿਆ। ਇਸ ਵਾਰ ਪੰਜਾਬ ਦੀਆਂ 4 ਜਥੇਬੰਦੀਆਂ ਅੰਦੋਲਨ ਲੜ ਰਹੀਆਂ ਨੇ, ਪਰ ਇਕੱਠ ਤਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਲੱਗ ਰਿਹਾ ਉੱਥੇ। ਨਹੀਂ, ਬਿਲਕੁਲ ਐਤਕੀ ਇਕੱਠ ਮੇਰੇ ਹਿਸਾਬ ਤੋਂ ਉਹ ਵੱਧ ਤੋਂ ਵੱਧ 15,000, ਘੱਟ ਤੋਂ ਘੱਟ 10,000, ਇਸ ਤੋਂ ਵੱਧ। ਉਦੋਂ ਗਿਆ ਜੇ ਸਾਰੇ ਭਾਰਤ ਦੇ ਵਿੱਚੋਂ ਲਾ ਦੀਏ, ਵਿੱਚ ਹਰਿਆਣਾ, ਵਿੱਚ ਰਾਜਸਥਾਨ, ਵਿੱਚ ਪੰਜਾਬ, ਵਿੱਚ ਦੂਜੀਆਂ ਸਟੇਟਾਂ, ਯੂਪੀ, ਉਦੋਂ ਲੱਖਾਂ ਦਾ ਗਿਆ ਸੀਗਾ ਪਹਿਲੀ ਵਾਰ। ਅਤੇ ਫਿਰ ਜਦੋਂ ਅਸੀਂ ਜੱਜ ਗਏ ਫਿਰ ਤਾਂ ਉੱਥੇ ਲੱਖਾਂ ਦੀ ਗਿਣਤੀ ਕਹਿੰਦੇ ਇਕੱਠ ਰਹੇਗਾ। ਇਸ ਵਾਰ ਕਿਉਂ ਇੰਨੇ ਭੁਲੇਖੇ ਪੈ ਰਹੇ ਨੇ ਕਿ ਅਸੀਂ ਸਾਡੇ ਤੋਂ ਬਿਨਾਂ ਅੰਦੋਲਨ ਹੀ ਨਹੀਂ ਜਿੱਤਿਆ ਜਾਣਾ, ਸਾਡੇ ਤੋਂ ਬਿਨਾਂ ਦਿੱਲੀ ਨਹੀਂ ਪਹੁੰਚ ਸਕੇ, ਜਾਂ ਸਾਡੇ ਤੋਂ ਬਿਨਾਂ ਸਰਕਾਰ ਦੇ ਨਾਲ ਪੰਗੇ ਹੀ ਨਹੀਂ ਲਿਆ ਗਿਆ? ਨਹੀਂ, ਇਹ ਤਾਂ ਅਸੀਂ ਕਿਸੇ ਨੇ ਗੱਲ ਨਹੀਂ ਕਹੀ, ਕਿਸੇ ਦੀ ਲੀਡਰ ਨੇ ਸਾਡੇ। ਪ੍ਰੈਸ ਕਾਨਫਰੰਸ ਦੇ ਜ਼ਰੀਏ ਜਦੋਂ ਤੁਹਾਡੇ ਨਾਲ ਸਵਾਲ ਜਵਾਬ ਹੁੰਦੇ ਨੇ, ਪੱਤਰਕਾਰ ਸਵਾਲ ਜਵਾਬ ਕਰਦੇ ਨੇ, ਤਾਂ ਉਦੋਂ ਵੀ ਪ੍ਰੋਪਰ ਤਰੀਕੇ ਨਾਲ ਜਵਾਬ ਨਹੀਂ ਦਿੱਤੇ ਜਾਂਦੇ ਕਿਸਾਨ। ਨਹੀਂ, ਚਲੋ ਇੱਕ ਤਾਂ 2 ਗੱਲਾਂ ਹੁੰਦੀਆਂ, ਲੀਡਰਸ਼ਿਪ ਵੀ ਕਾਫੀ ਹੁੰਦੀ ਹੈ, ਪ੍ਰੈਸ ਵੀ ਬਹੁਤ ਜ਼ਿਆਦਾ ਹੁੰਦੀ ਹੈ। ਜਿਵੇਂ ਤੁਸੀਂ ਹੁਣ ਅੱਜ ਬਹਿ ਕੇ ਗੱਲ ਪੁੱਛ ਲਓਗੇ, ਉੱਥੇ ਸੰਭਵ ਵੀ ਨਹੀਂ ਹੈਗੀ। ਹਰ ਇੱਕ ਪੱਤਰਕਾਰ ਇਹ ਸੋਚਦਾ ਮੈਂ ਪੁੱਛ ਜਾਂ ਸਵਾਲ। ਮੈਂ ਕਹਿੰਦਾ ਸਾਡੇ ਤੁਸੀਂ ਲੀਡਰਾਂ ਨੂੰ ਪੜ੍ਹੇ ਲਿਖੇ ਜਾਂਦੇ ਹੁੰਦੇ ਹੋ, ਵੀ ਪ੍ਰੈਸ ਹੁੰਦੀ ਹੈ ਜੀ। ਤੁਸੀਂ ਵੀ ਜੇ ਪਹਿਲਾਂ ਆਪਦੀ ਇੱਕ ਮੀਟਿੰਗ ਕਰਕੇ ਆਓ, ਅਸੀਂ ਦੇਖੋ ਅਸੀਂ ਸਰਕਾਰ ਨਾਲ ਮੀਟਿੰਗਾਂ ਕਰੀਆਂ, ਉੱਥੇ ਮੇਰਾ ਖਿਆਲ 12 ਮੀਟਿੰਗਾਂ ਮੰਗੂ ਹੋਈਆਂ, ਸਾਡਾ ਤੈਅ ਕਰਿਆ ਸੀ ਵੀ 4 ਲੀਡਰ ਬੋਲਣਗੇ। ਲੀਡਰ ਸੀ ਬਦਲ ਜ਼ਰੂਰ ਦਿੰਦੇ ਸੀ ਵੀ ਐਤਕੀ ਆਹ 4 ਬੋਲਣਗੇ, ਦੂਜੇ ਦੀ ਤਾਕਤ ਨਹੀਂ ਸੀ ਵੀ ਉਹ ਬੋਲ ਜੇ। ਮੈਂ ਤੁਹਾਨੂੰ ਵੀ ਰਾਏ ਦੇਣੀ ਚਾਹੁੰਦਾ, ਜਿੰਨੀ ਪ੍ਰੈਸ ਤੁਸੀਂ ਬਾਹਰ ਖੜੇ ਤੁਸੀਂ ਰਾਏ ਕਰ ਲਓ ਵੀ ਆਹ 5 ਪੱਤਰਕਾਰ ਇਸ ਮੀਟਿੰਗ ਦੇ ਵਿੱਚ ਕਿਸਾਨਾਂ ਨੂੰ ਸਵਾਲ ਕਰਨਗੇ। ਇੱਕ ਨੇ ਸਵਾਲ ਕਰਤਾ, ਕਿਸਾਨਾਂ ਨੇ ਜਵਾਬ ਦਿੱਤਾ, ਦੂਜੇ ਸੁਣੀ ਗਏ, ਲਿਖੀ ਗਏ, ਦੂਜੇ ਨੇ ਸਵਾਲ ਕਰਤਾ, 5 ਜਾਣੇ ਸਵਾਲ ਕਰੂ ਸੀ ਇੱਕ ਵਾਰੀ। ਹੁਣ ਤੁਸੀਂ ਲੀਡਰ ਉੱਥੇ ਅਸੀਂ 10 ਬੈਠੇ ਹਾਂ ਜਿਹੜੇ ਮੂਹਰੇ ਜਵਾਬ ਦੇਣਾ ਗਿਆ, ਜਿਵੇਂ ਕਹਿੰਦੇ 11 ਕਬਾਹੇ ਦੀ ਅਸੀਂ ਇਸ ਗੱਲਬਾਤ 'ਚ। ਅਤੇ ਮੇਰੇ ਖਿਆਲ 'ਚ ਤੁਹਾਡਾ ਹੋਊ 100 ਪੱਤਰਕਾਰ ਮੇਰੇ ਹਿਸਾਬ ਜਿੰਨੀ ਸਾਰੀ ਪ੍ਰੈਸ ਇਕੱਠੀ ਹੋਈ ਸੀ, ਅਤੇ ਸਾਰੇ ਇੱਕ ਲਗਤ ਬੋਲੋਗੇ। ਮੈਨੂੰ ਤਾਂ ਇਹ ਲੱਗਦਾ ਤੁਹਾਡੀ ਸਿਆਣਪ ਵੀ ਰੁੱਝ ਜਾਂਦੀ ਹੈ, ਸਾਡੀ ਤਾਂ ਰੁੱਝਦੀ ਹੈ ਕਿਸਾਨ ਲੀਡਰਾਂ ਦੀ। ਮਤਲਬ ਜਿਹੜੀ ਪ੍ਰੈਸ ਹੈ, ਜੇ ਕਹਿ ਦਈਏ ਕਲਮ ਤਲਵਾਰ ਨਾਲ ਤਿੱਖੀ ਹੁੰਦੀ ਹੈ, ਜਿਹੜਾ ਬੜਾ ਵੱਡਾ ਕੰਮ ਕਰ ਜਾਂਦੀ ਹੈ। ਜੇ ਉਹ ਦਾ ਸੂਝ ਨਾਲ ਉਹਦਾ ਸਵਾਲ ਨਹੀਂ ਪੁੱਛਣਗੇ, ਮਤਲਬ ਉਹੀ ਜਿਵੇਂ ਆਮ ਜਟਕਾ ਰੌਲਾ ਪੈਂਦਾ, ਰੌਲਾ ਪਾਉਣਗੇ ਉੱਤੋਂ ਦੀ, ਉਹ ਉੱਤੋਂ ਦੀ, ਫਿਰ ਲੀਡਰ ਕੀ ਜਵਾਬ ਦੇ ਦੂਗਾ? ਇੱਕ ਸਵਾਲ ਜਿਹੜਾ ਕਿ ਕਾਫੀ ਵਾਇਰਲ ਹੋ ਰਿਹਾ, ਇੱਕ ਕੁੜੀ ਨੇ ਪੁੱਛਿਆ ਸੀਗਾ ਸਵਾਲ, ਉਹ ਕਹਿੰਦੀ ਕਿ ਕੀ ਕਿਸਾਨ ਆਗੂਆਂ ਦੀ ਇਸ ਵਾਰ ਹੈਂਕੜਬਾਜੀ ਸਮਝੀਏ? ਕਿ ਕਿਸਾਨ ਜਿਹੜਾ SKM ਕਹਿ ਰਿਹਾ, ਅਸੀਂ ਪੋਲੀਟੀਕਲ ਧਿਰ ਦੇ ਵੱਲੋਂ ਵੀ ਉਹਨਾਂ ਨੇ ਚੋਣਾਂ ਲੜੀਆਂ ਨੇ, SKM ਨੇ, ਅਤੇ ਉਹ ਉਹਨਾਂ ਦੇ ਨਾਲ ਸੰਧੀ ਨਹੀਂ ਕਰਨ ਨੂੰ ਤਿਆਰ ਹੈਗਾ, ਜਿਹੜਾ ਗੈਰ ਰਾਜਨੀਤਿਕ ਧੜਾ ਗਾ। ਹੈਂਕੜਬਾਜੀ ਕਿਸੇ 'ਚ ਨਹੀਂ। ਮੇਰੀ ਗੱਲ ਸੁਣੋ, ਮੇਰਾ ਖਿਆਲ ਹੈ ਜਦੋਂ ਆਪਾਂ ਅੰਦੋਲਨ ਜਿੱਤ ਕੇ ਆਏ ਸੀਗੇ, ਆਉਣ ਸਾਰ ਇੱਕ ਫੋਰਮ ਤਾਂ ਪਹਿਲੇ ਸਾਡੇ ਚੱਲਦਾ। ਕੀ ਮੰਨਦੇ ਹੋ ਵੀ ਤੁਸੀਂ ਉਹ ਅੰਦੋਲਨ ਜਿੱਤ ਲਿਆ ਸੀ? ਹਾਂ, ਬਿਲਕੁਲ। ਮੈਂ ਜਿਵੇਂ ਅੱਜ ਵੀ MSP ਦੀ ਲੜਾਈ ਨਹੀਂ ਬੈਠੇ ਹੋਏ, ਮੈਨੂੰ ਜਵਾਬ ਦੇ ਦੇਣ ਦੇ। ਇੱਥੋਂ ਅਸੀਂ ਕਿੰਨੀਆਂ ਮੰਗਾਂ ਲੈ ਕੇ ਗਿਆ? 3 ਕਾਲੇ ਕਾਨੂੰਨ, ਬਿਜਲੀ ਐਕਟ,
ਪਰਾਲੀ ਐਕਟ। ਬਿਜਲੀ ਐਕਟ ਤਾਂ ਫਿਰ ਵੀ ਲਾਗੂ ਨਹੀਂ ਬਿਲਕੁਲ ਨਹੀਂ, ਉਹਨਾਂ ਨੇ ਮੰਨ ਲਿਆ ਵੀ ਅਸੀਂ ਮਤਲਬ ਇਹਨੂੰ ਖਤਮ ਕਰ ਦਾਂਗੇ। ਮੇਰੀ ਗੱਲ ਸੁਣੋ, ਤਿੰਨੇ ਕਾਲੇ ਕਾਨੂੰਨ ਤੁਹਾਡੇ ਖਤਮ ਹੋਏ, ਉਹ ਮੰਗਾਂ ਤਾਂ ਉੱਥੇ ਜਾ ਕੇ ਜੁੜੀਆਂ। ਸਰਕਾਰੀ ਖਰੀਦ, ਵਡੇਪਾ ਪੈਨਸ਼ਨ, ਲਖੀਵੀਰ ਖੀਰੀ ਵਾਲਾ ਮਸਲਾ, ਸਮਝਣਾ ਗੱਲ, ਇਹ ਕਾਫੀ ਮੰਗਾਂ ਤਾਂ ਉੱਥੇ ਜਾ ਕੇ 10,000 ਰੁਪਇਆ ਪੈਨਸ਼ਨ ਵਡੇਪਾ, ਇਹ ਉੱਥੇ ਜੁੜ ਗਈਆਂ। ਮਤਲਬ ਕੁਛ ਬੰਦੇ ਚਾਹੁੰਦੇ ਸੀ ਵੀ ਇਹ ਅੰਦੋਲਨ ਦੀ ਫੂਕ ਨਿਕਲ ਜੇ ਇੱਥੇ। ਮੈਂ ਜਿਹੜੀ ਗੱਲ ਸੁਣ ਕਰਨੀ ਚਾਹੁੰਦਾਗਾ ਵੀ ਉਹ ਕਹਿੰਦੇ ਸੀ ਵੀ ਤੁਸੀਂ ਲਾ ਲਓ ਵੀ 19 ਤਰੀਕ ਨੂੰ ਐਲਾਨ ਕਰਿਆ ਮੋਦੀ ਨੇ, 11 ਨੂੰ ਉੱਠ ਜਾ 20 ਦਿਨ ਲੱਗੇ ਸਾਡੇ ਉਹਨੂੰ ਸੈੱਟ ਕਰਨ ਤੇ। ਕੁਛ ਤਾਂ ਪ੍ਰੈਸ ਲੱਗੀ ਹੋਈ ਸੀ ਇਸ ਗੱਲ ਤੇ, ਉਹਨੂੰ ਮੈਂ ਮੋਦੀ ਪ੍ਰੈਸ ਕਹਾਂ ਕੀ ਕਹਾਂ ਵੀ ਅੰਦੋਲਨ ਨੂੰ ਇੱਥੇ ਖਰਾਬ ਕੀਤਾ ਜਾਵੇ, ਇੱਥੇ ਰਿਹਾ ਵੀ ਜਾਣਾ ਨਹੀਂ ਜੀ। ਮੇਰੀ ਪ੍ਰੈਸ ਨੇ ਤੁਹਾਡਾ ਸਾਥ ਦਿੱਤਾ? ਨਹੀਂ ਮੈਂ ਕੁਛ ਪ੍ਰੈਸ ਕਿਹਾ ਜੀ, ਮੈਂ ਕੁਛ ਪ੍ਰੈਸ, ਜਿਹੜੀ ਪ੍ਰੈਸ ਨੇ ਤੁਹਾਡਾ ਸਾਥ ਦਿੱਤਾ ਉਹਨਾਂ ਦਾ ਤੁਸੀਂ ਕਿੰਨਾ ਕੁ ਸਾਥ ਦਿੱਤਾ? ਕਿਉਂਕਿ ਕਾਫੀ ਪੱਤਰਕਾਰਾਂ ਨੂੰ NIA ਦੇ ਨੋਟਿਸ ਆਏ, ਕਾਫੀ ਪੱਤਰਕਾਰਾਂ ਨੂੰ ਜੁਰਮਾਨੇ ਭਰਨੇ ਪਏ ਨੇ, ਉਹਨਾਂ ਦਾ ਤੁਸੀਂ ਕਿੰਨਾ ਕੁ ਸਾਥ ਦਿੱਤਾ ਜਥੇਬੰਦੀਆਂ? ਮੇਰੀ ਗੱਲ ਸੁਣੋ, ਆ ਸਾਡਾ ਨੌਜਵਾਨ ਗਿਆ, ਸ਼ਹੀਦ ਹੋ ਗਿਆ, ਜਾਣ ਗਏ, ਤੁਹਾਡੀ ਜਾਨ ਤਾਂ ਨਹੀਂ ਗਈ? ਕੀ ਹੋ ਗਿਆ ਜੇ ਤੁਹਾਡੇ ਤੇ ਇੱਕ ਪਰਚਾ ਦਰਜ ਹੋ ਗਿਆ? ਲਖੀਮਪੁਰ ਖੀਰੀ 'ਚ ਇੱਕ ਪੱਤਰਕਾਰ ਦੀ ਡੈਥ ਹੋਈ ਹੈ। ਨਹੀਂ ਮੇਰੀ ਗੱਲ ਤਾਂ ਸੁਣੋ ਵੀ ਮੇਰਾ ਮਤਲਬ ਕਿ ਜੇ ਪੱਤਰਕਾਰ ਦੀ ਜਾਨ ਜਾਂਦੀ ਆ ਫੇਰ ਹੀ ਸਾਥ ਦਿਓਗੇ? ਨਹੀਂ ਮੇਰਾ ਕਹਿਣ ਦਾ ਮਤਲਬ ਉਸ ਜਾਨਾਂ ਜਾਂਦੀਆਂ ਹੁੰਦੀਆਂ ਸਰ, ਜਾਂਦੀਆਂ ਜਦੋਂ ਲੜਾਈ ਲੜਾਂਗੇ, ਜੰਗ ਲੜਾਂਗੇ, ਉਹ ਤਾਂ ਜਾਨਾਂ ਜਾਂਦੀਆਂ। ਜਿਹੜੀ ਮੈਂ ਤੁਹਾਨੂੰ ਗੱਲ ਕਹਿਣਾ ਵੀ ਹੈਂਕੜਬਾਜੀ, ਅਸੀਂ ਆਏ ਆਪਣਾ ਕੀ ਹੈ ਆਪਣਾ ਗ੍ਰਾਹਾਂ ਸਾਹਿਬ ਅੱਡ ਲੜ ਰਹੀ ਸੀ ਪਹਿਲਾਂ ਵੀ, ਧਨੇਰ ਤੇ ਪੰਨੂ ਅੱਡ ਲੜ ਰਹੇ ਸੀਗੇ, ਠੀਕ ਹੈ ਨਾ ਗੱਲ। ਅਸੀਂ ਇਲੈਕਸ਼ਨ ਚਲੇ ਗਏ, ਕੁਛ ਇਲੈਕਸ਼ਨ ਤੋਂ ਡੱਲੇਵਾਲ ਸਾਹਿਬ ਬਾਹਰ ਰਹਿ ਗਿਆ, ਅਸੀਂ ਫੇਰ ਕੋਸ਼ਟ ਕੀਤੀ, ਸਾਰਾ ਨੂੰ ਹਿੰਮਤ ਜ਼ਿਆਦਾ ਰਾਜਲ ਨੇ ਕਰੀ। ਆਪਣਾ ਕੀ ਸੀਗਾ ਇੱਕ ਖੇਤੀਬਾੜੀ ਹਾਰ ਕਹਿ ਦਈਏ, ਉਹਦਾ ਨਾਂ ਸੀਗਾ, ਉਹਦੀ ਮੌਤ, ਉਹਦਾ ਭੋਗ ਪਾਇਆ ਸੀ ਉਹਨੇ, ਉਹ ਉੱਥੇ ਭੋਗ ਤੇ ਮੈਨੂੰ ਵੀ ਸੱਦ ਲਿਆ। ਅਸੀਂ 11 ਜਥੇਬੰਦੀਆਂ ਬਾਗੀਆਂ। ਰਾਜਲ ਨੇ ਇੱਕ ਗੱਲ ਕਹੀ ਸੀ ਵੀ ਆਪਾਂ ਨੂੰ ਇਕਤਾ ਕਰਨੀ ਚਾਹੀਦੀ ਹੈ, ਜੇ ਕਿਸੇ ਤੋਂ ਫਰਕ ਰਹਿ ਗਿਆ ਉਹ ਬੰਦਾ ਫੀਲ ਕਰ ਲੇ ਵੀ ਮੈਥੋਂ ਫਰਕ ਹੋ ਗਿਆ, ਮੈਂ ਫੀਲ ਕਰਦਾ। ਤੇ ਜਦੋਂ ਮੈਨੂੰ ਬੋਲਣ ਦਾ ਟਾਈਮ ਮਿਲਿਆ ਮੈਂ ਕਿਹਾ ਵੀ ਰਾਜਲ ਸਾਹਿਬ ਤਾਂ ਬਹੁਤ ਵਧੀਆ ਗੱਲ ਕਰੀ, ਜਿਹੜਾ ਬੰਦਾ ਏਕਤਾ ਤੋਂ ਭੱਜੂਗਾ ਉਹ ਕਿਸਾਨਾਂ ਦਾ ਗੁਜ਼ਾਰ ਹੋਊਗਾ। ਮੈਂ ਉੱਥੇ ਇੰਨੀ ਗੱਲ ਕਹਿ ਕੇ, ਤੇ ਨਾਲ ਹੀ ਮੈਂ ਰਾਜਲ ਨੂੰ ਬੇਨਤੀ ਕੀਤੀ ਵੀ ਤੂੰ ਮੀਟਿੰਗ ਸੱਦ ਲੈ। ਤੁਸੀਂ ਕਦੋਂ ਏਕਤਾ ਕੀਤੀ ਹੁਣ? ਸੁਣ ਲਓ ਨਾ ਮੇਰੀ ਗੱਲ ਤਾਂ ਸੁਣ ਲਓ, ਵੀ ਸਾਰੇ ਮੈਨੂੰ ਜਵਾਬ ਤਾਂ ਦੇ ਦੇਣ। ਤਾਂ ਰਾਜਲ ਨੇ 18 ਦੀ ਮੀਟਿੰਗ ਸੱਦ ਲਈ, 18 'ਚ ਕੋਈ ਸਾਡਾ ਫਰਕ ਪੈ ਗਿਆ ਮੀਟਿੰਗ ਜਾਣ 'ਚ, ਉਲਝ ਗਈ ਤਾਣੀ ਸਾਡੀ। ਦੂਜੀ ਵਾਰ ਅਸੀਂ ਮੀਟਿੰਗ ਸੱਦ ਕੇ ਵੀ ਇਹਦਾ ਹੱਲ ਕਿਵੇਂ ਕਰੀਏ, ਏਕਤਾ ਕਰਨੀ ਲਾਜ਼ਮੀ ਹੈ। ਅਸੀਂ 3 ਕਮੇਟੀਆਂ ਬਣਾਈਆਂ, 5 ਮੈਂਬਰੀ ਕਮੇਟੀ ਜਿਹੜੀ ਰਾਜਾਂ ਨਾਲ ਗੱਲ ਨਹੀਂ, ਉਹਦੇ ਵਿੱਚ ਮੈਂ ਵੀ ਸੀਗਾ, ਤੇ ਇੱਕ ਕਮੇਟੀ ਭਨੇਰ ਨਾਲ ਗੱਲ ਕਰਨੀ ਸੀ, ਇੱਕ ਡੱਲੇਵਾਲ ਸਾਹਿਬ ਨਾਲ ਕਰਨੀ। ਰਾਜਾਂ ਨਾਲ ਮੈਂ 3-4 ਮੀਟਿੰਗਾਂ ਮੈਂ ਖੁਦ ਆਪ ਗਿਆ, 3 ਕਮੇਟੀਆਂ ਹੋਈਆਂ, ਰਾਜਾ ਸਾਹਿਬ ਤਾਂ ਆ ਗਈ, ਹੋ ਗਈ ਇੱਕ ਤਾਂ। ਫਿਰ ਅਸੀਂ ਭਨੇਰ ਕੋਲੇ ਗਈ ਸਾਡੀ ਕਮੇਟੀ, ਉਹਨੇ ਇੱਕ ਗਿੱਦੜ ਚਿੱਠਾ ਲਿਖਤਾ ਜੀ ਪਹਿਲਾਂ ਤੁਸੀਂ ਸ਼ਰਤਾਂ ਮੰਨੋ ਸਾਡੀਆਂ। ਮਤਲਬ ਕੀ ਸੀ? ਚੱਲ ਸ਼ਰਤਾਂ ਵੀ ਕੁਛ ਵੀ ਹੋਣ, ਅਸੀਂ ਕਿਹਾ ਵੀ ਦਿੱਲੀ ਵਾਲਾ ਕੰਮ ਦਿੱਲੀ ਰਹਿ ਗਿਆ, ਹੁਣ ਦੁਬਾਰਾ ਏਕਤਾ ਕਰ, ਕੋਈ ਕਿਸੇ ਦੀ ਨਾ ਅਸੀਂ ਤੁਹਾਨੂੰ ਸ਼ਰਤ ਮਨਾਈਏ ਨਾ ਅਸੀਂ ਮੰਨੀਏ। ਅਸੀਂ ਜਵਾਬ ਦਿੱਤਾ। ਡੱਲੇਵਾਲ ਕਹਿੰਦਾ ਮੈਂ ਤਾਂ ਗੱਲ ਹੀ ਨਹੀਂ ਕਰਨੀ। ਏਕਤਾ ਨਾ ਹੋਣ ਦਾ ਜ਼ਿੰਮੇਦਾਰ ਬੰਦਾ ਕੌਣ ਹੈ? ਮੈਂ ਪ੍ਰੈਸ ਨੂੰ ਬੇਨਤੀ ਕਰਦਾ ਵੀ ਕਿਹੜਾ ਬੰਦਾ ਏਕਤਾ ਨਹੀਂ ਚਾਹੁੰਦਾ। ਬਰਨਾਲੇ ਦੇ ਵਿੱਚ ਵੱਡਾ ਇਕੱਠ ਹੋਇਆ, ਭਨੇਰ ਨੇ ਇਹ ਗੱਲ ਕਹੀ ਵੀ ਜੇ ਏਕਤਾ ਵਾਸਤੇ ਹੱਥ ਬੰਨਣੇ ਪੈ ਗਏ ਮੈਂ ਹੱਥ ਵੀ ਮੰਨੂਗਾ। ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ। ਰੂਦੂ ਸਿੰਘ ਵੀ ਕਹਿੰਦਾ ਵੀ ਹੱਥ ਬੰਨਣੇ ਪੈ ਗਏ ਹੱਥ ਮੰਨਾਂਗੇ, ਫਿਰ ਬੰਨ ਲਓ। ਸੁਣ ਲਓ ਮੇਰੀ ਗੱਲ, ਤੂੰ ਹੁਣ ਮੈਨੂੰ ਗੱਲ ਕਰ ਰਿਹਾ ਵੀ ਏਕਤਾ ਉਹਦੇ। ਡੱਲੇਵਾਲ ਨੇ ਕੀ ਕਿਹਾ? 5 ਵਾਰੀ ਲੋਕਾਂ ਦੇ ਹੱਥ ਖੜੇ ਕਰਾਏ, ਬੋਲੋ ਰਾਜਨੀਤਿਕ ਲੋਕਾਂ ਨੂੰ ਲੈ ਕੇ ਜਾਣਾ ਕਿ ਨਹੀਂ। ਹੁਣ ਜਦੋਂ ਲੀਡਰ ਨਹੀਂ ਕਹਿ ਦੂਗਾ, ਲੋਕ ਤਾਂ ਮਗਰ ਨਹੀਂ ਕਹਿਣਗੇ, ਫਿਰ ਦੋਸ਼ੀ ਕੌਣ ਹੈ ਇਸ ਗੱਲ ਦਾ ਵੀ ਜਿਹੜਾ ਏਕਤਾ ਨਹੀਂ ਹੋਣ ਦਿੰਦਾ? ਅਸੀਂ ਤਾਂ ਤਿਆਰ ਸੀ। ਜਦੋਂ ਪਹਿਲਾਂ ਵਾਲਾ ਅੰਦੋਲਨ ਲੜਿਆ ਉਦੋਂ ਤੁਸੀਂ ਕਿਹਾ ਕਿ ਰਾਜਨੀਤਿਕ ਬੰਦਾ ਇੱਥੇ ਨਹੀਂ ਆਊਗਾ। ਬਿਲਕੁਲ। ਰਵਨੀਤ ਸਿੰਘ ਬਿੱਟੂ ਤੁਹਾਡੇ ਉੱਥੇ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਗਏ, ਉਹਨਾਂ ਦਾ ਤੁਸੀਂ ਵਿਰੋਧ ਕਰਿਆ। ਉਹਨਾਂ ਦੇ ਨਾਲ ਕੁਲਵੀਰ ਸਿੰਘ ਜੀ ਗਏ, ਉਹਨਾਂ ਦਾ ਵੀ ਵਿਰੋਧ ਕਰਿਆ। ਜਿਹੜਾ ਰਾਜਨੀਤਿਕ ਲੀਡਰ ਪਹਿਲਾਂ ਵਾਲੇ ਅੰਦੋਲਨ ਦੇ ਵਿੱਚ ਗਿਆ ਤੁਸੀਂ ਉਹਨਾਂ ਦਾ ਵਿਰੋਧ ਕਰਿਆ, ਫਿਰ ਹੁਣ ਕਿਉਂ ਰਾਜਨੀਤਿਕ ਲੀਡਰ ਉਹਨਾਂ ਇਸ ਅੰਦੋਲਨ ਦਾ ਹਿੱਸਾ ਬਣਨਾ? ਖੜ ਜਾ ਮੇਰੀ ਗੱਲ ਤਾਂ ਸੁਣੋ। ਮੈਂ ਕਹਿੰਦਾ ਸੀ ਕਿਹਾ ਵੀ ਕਿਸੇ ਰਾਜਨੀਤਿਕ ਬੰਦੇ ਨੂੰ ਬੋਲਣ ਨਹੀਂ ਦੇਵਾਂਗੇ, ਢਿੱਲੋਂ ਬਿਲਕੁਲ ਕਰਿਆ, ਬੋਲਣ ਵੀ ਨਹੀਂ ਦਿੱਤਾ। ਸੁਣ ਲੈ ਮੇਰੀ ਗੱਲ। ਡੱਲੇਵਾਲ ਕਹਿੰਦਾ ਵੀ ਰਾਜਨੀਤਿਕ ਲਿਜਾਣੇ ਕਿ ਨਹੀਂ ਲਿਜਾਣੇ, ਤਾਂ ਇਹਨੇ ਲੱਖਾ ਕੇ ਬੋਲਣ ਦਿੱਤਾ। ਉਹ ਵੀ ਉਹਨੇ ਸਾਡੇ ਨਾਲ ਇਲੈਕਸ਼ਨ ਲੜੀ ਹੈ। ਮਾਤਲ ਲੱਖੇ ਸਿਧਾਣੇ ਨੇ ਅਸੀਂ ਟਿਕਟ ਦਿੱਤੀ, ਲੈ ਲਓ, ਯਾਦ ਕਹਿ ਦੋ ਸਾਤੋਂ ਬਾਹਰ ਕੋਈ ਲੜ ਲਿਆ, ਉਹ ਲੜੀ ਹੈ। ਲੱਖਾ ਤਾਂ ਇਸ ਚੀਜ਼ ਨੂੰ ਮੰਨਦੇ ਨਹੀਂ, ਕਹਿੰਦਾ ਮੈਂ SSM ਦਾ ਹਿੱਸਾ ਹੀ ਹੈ। ਨਹੀਂ ਜਾਂ ਨਾ ਸਾਡਾ ਹਿੱਸਾ ਨਾ ਹੋਵੇ ਕਿ ਫਿਰ ਸਾਡੇ ਹਿੱਸੇ ਵਾਲੇ ਜਿਹੜੇ ਰਾਜਨੀਤਿਕ ਉਹ ਨਹੀਂ ਉੱਥੇ ਡੱਲੇਵਾਲ ਸੱਦਣੇ। ਤੇ ਉਹ ਲੱਖਾ ਇਲੈਕਸ਼ਨ ਤਾਂ ਲੜੀ ਹੈ ਨਾ, ਉਹਨੂੰ ਕਿਉਂ ਬੋਲਣ ਦਿੱਤਾ? ਮਤਲਬ ਉਹ ਸਾਰੀ ਮੈਂ ਕਹਿੰਦਾ ਅਗਵਾਈ ਕਰ ਰਿਹਾ ਅੰਦੋਲਨ ਦੀ, ਇਸ ਵਕਤ ਨਾਲ ਰਹਿੰਦਾ। ਲੱਖੇ ਦਾ ਵੀ ਵਿਰੋਧ ਹੋਇਆ? ਨਹੀਂ ਮੈਂ ਤਾਂ ਡੱਲੇਵਾਲ ਤੇ ਸਵਾਲ ਹੈ ਮੇਰਾ। ਵਿਰੋਧ ਤਾਂ ਨੌਜਵਾਨ ਥੱਲੇ ਕਰਦਾ, ਉਹ ਅੱਡ ਗੱਲ ਹੁੰਦੀ ਹੈ ਵੀ ਉਹ ਕਿਉਂ ਬੋਲਿਆ। ਏਕਤਾ ਦਾ ਜੇ ਭਗੌੜਾ ਹੈ ਮੈਨੂੰ ਕਹਿਣਾ ਪਊਗਾ ਡੱਲੇਵਾਲ ਵਾਲਾ, ਅਸੀਂ ਭਗੌੜੇ ਨਹੀਂ ਹੈਗੇ। ਅਸੀਂ ਹੁਣ ਵੀ ਏਕਤਾ ਚਾਹੁੰਦੇ ਹਾਂ। ਏਕਤਾ ਮੈਂ ਫਿਰ ਐਤਕੀ ਵਾਲੀ ਮੀਟਿੰਗ 'ਚ ਮੈਂ ਪੂਰਾ ਮੱਥ ਕੇ ਗਿਆ, ਮੈਨੂੰ ਬੜੀ ਵੱਡੀ ਚਿੰਤਾ ਵੀ ਵੱਡਾ ਅੰਦੋਲਨ ਚੱਲ ਪਿਆ, ਜੇ ਏਕਤਾ ਨਹੀਂ ਹੁੰਦੀ ਅੰਦੋਲਨ ਨਹੀਂ ਜਿੱਤ ਸਕਦੇ। ਮੈਂ
ਸਾਹਮਣੇ ਪੂਰੀ ਕਰਕੇ ਗੱਲ ਮੈਂ ਕਰਕੇ ਗੱਡੀ ਜਿਹੜੇ ਛੋਟਾ ਭਾਈ ਮੈਨੂੰ ਕਹਿੰਦਾ ਕੀ ਮੱਥ ਕੇ ਆਇਆ, ਮੈਂ ਕਿਹਾ ਮੈਂ ਇੱਕ ਗੱਲ ਮੱਥ ਕੇ ਆਇਆ ਜੀ, ਕਮੇਟੀ ਬਣ ਗਈ, ਕਮੇਟੀ ਏਕਤਾ ਕਰ ਲੂਗੀ, ਏਕਤਾ ਕਰਕੇ ਉਹ ਦੋਲਣ ਚੱਲੀ ਜਾਊ, ਦੋਲਣ ਕੋਈ ਹਟਾਉਣਾ ਨਹੀਂ। ਕਿਉਂ ਜੇ ਇੱਕ ਦੋਲਣ ਸਾਡਾ ਵਿੱਢਿਆ ਸੀ, ਥੋੜ੍ਹੀ ਵੀ ਥੱਲੇ ਲਾਉਣਾ ਬੰਦਾ, ਦੋਲਣ ਪਿੱਛੇ ਹਟਾਉਣਾਗਾ। ਤਾਂ ਕਹਿੰਦਾ ਵੀ ਕੀ ਕਹੇਗਾ, ਮੈਂ ਕਮੇਟੀ 'ਤੇ ਜ਼ੋਰ ਦਿਓ। ਜੋ ਮੇਰੀ ਵਾਰੀ ਆਈ ਮੈਂ 30 ਕੁ ਬੰਦਿਆਂ ਬਾਅਦ ਬੋਲਿਆ ਬੰਦੇ ਆ ਸਾਡੇ ਆਗੂਆਂ ਦਾ, ਕਹਿੰਦੇ ਰੂਲ ਸਿੰਘ ਤੂੰ ਦੱਸ। ਮੈਂ ਕੁਛ ਨਹੀਂ ਕਹਿਣਾ ਵੀ ਕੀ ਕਰਨਾ, ਮੈਂ ਕਮੇਟੀ ਦੇ ਹੱਕ 'ਚ ਸੀਨੀਅਰ ਲੀਡਰਾਂ ਦੀ ਕਮੇਟੀ ਬਣਾ ਦੂੰ ਅਤੇ ਜਾ ਕੇ ਡੱਲਿਆਂ ਨਾਲ ਗੱਲ ਕਰਨ, ਡੱਲਿਆਂ ਗੱਲ ਕਰਕੇ ਫਿਰ ਆਪਾਂ 2 ਮੀਟਿੰਗਾਂ ਸੱਦੀਏ, ਦੋਲਣੇ ਚੱਲਦਾ ਰਹੂ। ਜੇ ਆਪਣਾ ਇਹ ਫੈਸਲਾ ਹੋ ਜਾਂਦਾ ਵੀ ਸਾਰੇ ਜਿਹੜੇ ਕਿਤੇ ਰਸਤੇ ਘੇਰਨੇ ਨੇ ਇਸ ਨੂੰ ਘੇਰ ਲਾ ਕੇ ਕੋਈ ਫਰਕ ਨਹੀਂ ਪੈਂਦਾ, ਸਾਰੇ ਸਰਬਸੰਮਤੀ ਹੋ ਗਈ ਉਸ ਗੱਲ 'ਤੇ, ਕਮੇਟੀ ਬਣ ਗਈ। ਕਮੇਟੀ ਦੇ ਵਿੱਚ ਸੀਨੀਅਰ ਲੀਡਰ 6 ਸੀ ਪਾਤੇ। ਹੁਣ ਇੱਕ ਤਾਂ ਉਹਨਾਂ ਨੇ ਸਾਡੀ ਲੀਡਰਾਂ ਨੇ ਗੱਲ ਕਰਨੀ ਹੈ ਵੀ ਕਿੰਨਾ ਛੇਤੀ ਕਰ ਸਕਦੇ, ਇੱਕ ਮੈਂ ਤੁਹਾਡੇ ਰਾਹੀਂ ਵੀ ਕਹਿਣਾ 5 ਮੈਂਬਰੀ ਕਮੇਟੀ ਡੱਲੇਵਾਲ ਸਾਹਿਬ ਨੇ ਵੀ ਬਣਾਈ ਹੋਈ ਹੈ ਗੱਲਬਾਤ ਵਾਸਤੇ। ਉਹ ਡੱਲੇਵਾਲ ਉਹਨਾਂ ਨੂੰ ਆਦੀ 5 ਮੈਂਬਰੀ ਕਮੇਟੀ ਕਹਿੰਦੇ 5-6 ਉਹਨਾਂ ਨੇ ਮਰ ਜਾ ਕੇ ਉਹਨਾਂ ਨਾਲ ਗੱਲ ਕਰ ਲਓ ਤਾਂ ਏਕਤਾ ਹੋ ਸਕਦੀ ਹੈਗੀ। ਜਦੋਂ ਮੁੰਡੇ ਦੀ ਡੈਥ ਹੁੰਦੀ ਆ, ਮੁੰਡਾ ਅੱਜ ਸ਼ੁਭਕਰਮਨ ਜਿਹੜਾ ਕਿ ਬੱਲੋ ਦਾ ਹੈਗਾ, ਤੁਹਾਡੇ ਇਲਾਕੇ ਦਾ ਹੈਗਾ ਉਹ ਮੁੰਡਾ, ਉਹ ਅੱਜ 5 ਦਿਨ ਹੋ ਗਿਆ ਪੋਸਟਮਾਰਟਮ ਨਹੀਂ ਹੋ ਰਿਹਾ ਉਹਦਾ, ਉਸ ਨੂੰ ਲੈ ਕੇ ਤੁਹਾਡੀ ਕੀ ਵਿਚਾਰ ਆ, ਤੁਹਾਡਾ ਕੀ ਸਟੈਂਡ ਆ ਉਸ ਡੈਥ ਦੇ ਉੱਪਰ ਜਿਹੜਾ ਮੁੰਡਾ ਉੱਥੇ ਲੜਦਾ ਸ਼ਹੀਦ ਹੋ ਗਿਆ? ਮੇਰਾ ਖਿਆਲ ਹੈ ਮੈਂ ਭਗਵੰਤ ਨੇ, ਮੁੱਖ ਮੰਤਰੀ ਨੇ ਇਸ ਅੰਦੋਲਨ ਦੇ ਵਿੱਚ ਵਿਚੋਲਗੀ ਕਰੀ ਹੈ। ਇੱਕ ਤਾਂ ਵਿਚੋਲਗੀ ਉਹਨੇ ਇਹ ਤਰੀਕੇ ਦੀ ਕਰਦਾ ਹੋਵੇ ਵੀ ਕਿਸਾਨਾਂ ਦੀਆਂ ਮੰਗਾਂ ਮੰਨੀ ਹੋ ਜਾਣ, ਇੱਕ ਵਿਚੋਲਗੀ ਸ਼ਾਇਦ ਐ ਕਰੀ ਜਾਂਦਾ ਵੀ ਕਿਸਾਨਾਂ ਨੂੰ ਕਟਾ ਕੇ ਲਿਆਵਾਂ ਸੈਂਟਰ ਸਰਕਾਰ ਤੋਂ, ਵੀ ਮੇਰੇ ਸਿਰ ਗੱਲ ਨਾ ਲੱਗੇ, ਉੱਥੇ ਕੁੱਟੇ ਜਾਣ। ਮੇਰਾ ਖਿਆਲ ਹੈ ਭਗਵੰਤ ਪੰਜਾਬ ਦਾ ਮੁੱਖ ਮੰਤਰੀ ਇਹ ਰਣਨੀਤੀ ਕਰੇ। ਉਹਨੇ ਉਹਦੀ ਐਲਾਨ ਕਰਤਾ ਸੀ, ਕਹਿੰਦਾ ਮੈਂ ਪਰਚਾ ਦਰਜ ਕਰੂੰ, ਫਿਰ ਡੇਰ ਕਿਉਂ ਕਰੀਏ? ਮਤਲਬ ਮੁੱਖ ਮੰਤਰੀ ਪਰਚਾ ਦਰਜ ਕਰਾ ਸਕਦਾ ਹੈਗਾ, ਠੀਕ ਹੈ। ਅਸੀਂ ਤਾਂ ਕੋਈ ਜਾ ਕੇ ਸਿੱਧਾ ਸਾਡੇ ਤੋਂ ਪਾਵਰ ਨਹੀਂ ਕੋਈ, ਅਸੀਂ ਪਰਚਾ ਦਰਜ ਕਰ ਦਾਂਗੇ। ਤਾਂ ਮੁੱਖ ਮੰਤਰੀ ਕਿਉਂ ਨਹੀਂ ਪਰਚਾ ਦਰਜ ਕਰਾਉਂਦਾ? ਮੈਂ ਪੁੱਛਣਾ ਚਾਹੁੰਦਾ ਉਹਨੂੰ, ਮਤਲਬ ਕਰਦਾ ਵੀ ਕਰਾਵੇ ਕਿ ਵੀ ਕਰੋ ਪਰਚਾ ਦਰਜ, ਪਰਚਾ ਹੋ ਜੇ ਨਾ ਉਹ ਨਾ ਗ੍ਰਹਿ ਬਣਾ ਸ਼ਾਹ ਨੂੰ ਫੜ ਸਕਦਾ ਕੋਈ, ਨਾ ਹਰਿਆਣੇ ਦੇ ਮੁੱਖ ਮੰਤਰੀ ਨੂੰ ਫੜ ਸਕਦਾ, ਨਾ ਉਹਨਾਂ ਦਾ ਜਿਹੜਾ ਸਟੇਟ ਦਾ ਗ੍ਰਹਿ ਮੰਤਰੀ ਉਹਨੂੰ ਫੜ ਸਕਦਾ। ਪਰ ਜਿਹੜੇ ਜਿੱਦੇ ਮੇਰੇ ਪੁੱਤ ਕੁਰਸੀ ਤੇ ਨਾ ਹੋਏ, ਵਿਰੋਧੀ ਧਿਰ ਹੋਈ, ਉਹਦੇ ਸਿੱਖਾਂ ਦੇ ਮਗਰ ਹੋਣਗੇ ਜਾਂ ਭਗਵੰਤ ਪਰਚਾ ਦਰਜ ਕਰ। ਤੁਸੀਂ ਕੀ ਚਾਹੁੰਦੇ ਹੋ ਵੀ ਪੁਲਿਸ ਵਰਸਜ ਪੁਲਿਸ ਹੋ ਜੇ? ਪੁਲਿਸ ਕਿਵੇਂ? ਕਿਉਂਕਿ ਪਰਚਾ ਦਰਜ ਹੋਵੇ, ਪਰਚਾ ਦਰਜ ਹੋਊਗਾ। ਅਸੀਂ ਪੁਲਿਸ ਤੇ ਨਹੀਂ ਕਰਾਉਂਦੇ, ਮੇਰੀ ਗੱਲ ਤਾਂ ਹੁਣ ਅਸੀਂ ਪੁਲਿਸ ਤੇ ਪਰਚਾ ਨਹੀਂ ਦਰੂਗੇ। ਅਸੀਂ ਤਾਂ ਗ੍ਰਹਿ ਮੰਤਰੀ ਪੁਲਿਸ ਦਾ ਫੌਜ ਦਾ ਮਾਲਕ ਹੁੰਦਾ, ਚਾਹੇ ਉਹ ਸਟੇਟ ਦਾ ਹੋਵੇ ਚਾਹੇ ਉਹ ਸੈਂਟਰ ਦਾ ਹੋਵੇ। ਅਸੀਂ ਕਿਸੇ ਪੁਲਿਸ ਵਾਲੇ ਉਹਦਾ ਹੁਕਮ ਨਾਲ ਗੋਲੀ ਚਲਾਈ ਹੋਊ, ਜੇ ਚਲਾਈ ਹੋਊਗੀ, ਮੇਰਾ ਜਿੱਥੋਂ ਤੱਕ ਮੈਂ ਗੱਲ ਕਹਿਣਾਗਾ ਜਿਹੜਾ ਮਤਲਬ ਸਾਡਾ ਕੰਮ ਵਾਲਾ ਬੰਦਾ, ਅਜੇ ਤੱਕ ਤਾਂ ਪੋਸਟਮਾਰਟਮ ਹੀ ਨਹੀਂ ਹੋਇਆ, ਤੁਸੀਂ ਕਿਵੇਂ ਸ਼ੋਅ ਕਰ ਸਕਦੇ ਗੋਲੀ ਲੱਗ ਕੇ ਬੰਦਾ? ਜੇ ਉਹ ਪਰਚਾ ਦਰਜ ਕਰਦੇ ਮੁੱਖ ਮੰਤਰੀ ਹੋ ਜੂਗਾ ਉਸ ਦੀ। ਜੇ ਉਹਨੇ ਕਰੋੜ ਰੁਪਈਆ ਦਾ ਵੀ ਐਲਾਨ ਕਰਤਾ, ਮੈਂ ਕਿਹਾ ਵੀ ਚੰਗੀ ਗੱਲ ਹੈ, ਚੱਲ ਪਰਿਵਾਰ ਨੂੰ ਸਹਾਇਤਾ ਤਾਂ ਮਿਲੀ, ਬੱਚੇ ਰੋਟੀ ਖਾਂਦੇ ਰਹਿ ਜਾਣਗੇ, ਭੈਣਾਂ ਬਹਿਆਂ ਜਾਣਗੀਆਂ। ਜੇ ਮੁੱਖ ਮੰਤਰੀ ਪਰਚਾ ਦਰਜ ਕਰਵਾ ਦੇ ਤਾਂ ਮਸਲਾ ਹੱਲ ਹੋ ਗਿਆ। ਕਿ ਉਹ ਤਾਂ ਕਿਤੇ ਇਹ ਤਾਂ ਨਹੀਂ ਹੈਗਾ ਵੀ ਇਸ ਵਾਰ ਗਾਤਰਿਆਂ ਵਾਲੇ ਅਗਵਾਈ ਕਰ ਰਹੇ ਆ, ਕਾਮਰੇਡ ਵਰਸਸ ਸਿੱਖ ਵਾਲਾ ਮੁੱਦਾ ਜਿਹੜਾ ਚੱਲਿਆ ਪਿਛਲੇ ਅੰਦੋਲਨ 'ਚ, ਇਹ ਤਾਂ ਨਹੀਂ ਕਿਤੇ ਮਨ ਦੇ ਵਿੱਚ ਕੋਈ ਵਿਚਾਰਧਾਰਾ ਆ ਰਹੀ ਵੀ ਇਸ ਵਾਰ ਤਾਂ ਕੇਸਰੀ ਝੰਡਿਆਂ ਦੀ ਅਗਵਾਈ ਥੱਲੇ ਅੰਦੋਲਨ ਲੜਿਆ ਜਾ ਰਿਹਾ? ਢਿੱਲੋਂ ਮੰਝੇ ਤੇਰੇ ਸਵਾਲ ਕਰਨਾ ਪੁੱਠੇ ਸਵਾਲ ਕਰਨੇ ਬਹੁਤ ਮਾੜੀ ਗੱਲ ਹੁੰਦੀ ਹੈ ਪੱਤਰਕਾਰ ਨੂੰ। ਨਹੀਂ ਅਸੀਂ ਮੇਰੀ ਨਹੀਂ ਅਸੀਂ ਤਾਂ ਸਵਾਲ ਪੁੱਛ ਰਹੇ ਹਾਂ। ਨਹੀਂ ਤੁਸੀਂ ਜਿਹੜਾ ਲਫ਼ਜ਼ ਵਰਤਿਆ ਹੈ, ਕੀ ਵਰਤਿਆ ਦੁਬਾਰੇ ਵਰਤਿਆ ਵੀ ਉਹ ਅਗਵਾਈ ਕਰ ਰਹੇ ਨੇ? ਨਹੀਂ ਇਸ ਵਾਰ ਨਹੀਂ ਇਹ ਜਿਹੜੀ ਗੱਲ ਉੱਥੇ ਸਾਡੇ ਸਵਾਲ ਨਹੀਂ, ਲੋਕਾਂ ਦੇ ਨਹੀਂ ਮੈਨੇ ਆਦਲ ਜਿਹੜੀ ਪੱਤਰਕਾਰੀ ਵਿਗਾੜ ਰਹੀ ਹੈ ਸਾਰੇ ਕੰਮ ਨੂੰ, ਉਹਨਾਂ ਦੇ ਸਵਾਲ ਨੇ। ਤੂੰ ਸਿੱਖਾਂ ਬਾਰੇ ਇਹ ਗੱਲ ਬੋਲਣ ਦਾ ਕੀ ਮਤਲਬ? ਜਿਹੜੀ ਗੱਲ ਤੁਸੀਂ ਬੋਲੀ ਹੈ। ਨਹੀਂ ਮੈਂ ਇੱਕ ਗੱਲ ਕਹਿਣਾ, ਜਿਹੜੀ ਲੋਕ ਗੱਲ ਕਰਦੇ ਨੇ ਬੈਠ ਕੇ ਲੋਕਾਂ ਦੇ ਨਾਲ ਅਸੀਂ ਨਹੀਂ ਤੂੰ ਮੇਰੀ ਗੱਲ ਸੁਣ ਲੈ। ਜਿਹੜਾ ਸਾਡੇ ਕਾਮਰੇਡਾਂ ਚੋਂ ਕੋਈ ਸਿੱਖਾਂ ਦੇ ਖਿਲਾਫ ਬੋਲੂ, ਉਹ ਕੋਈ ਕਾਮਰੇਡ ਹੀ ਨਹੀਂ, ਮੈਂ ਉਹਨੂੰ ਕੋਈ ਕਾਮਰੇਡ ਹੀ ਨਹੀਂ ਮੰਨਦਾ। ਜਿਹੜਾ ਕੋਈ ਸਿੱਖਾਂ ਚੋਂ ਮਤਲਬ ਕਾਮਰੇਡਾਂ ਦੇ ਖਿਲਾਫ ਬੋਲੂ, ਮੈਂ ਉਹਨੂੰ ਕੋਈ ਸਿੱਖ ਨਹੀਂ ਮੰਨਦਾ। ਉਹ ਸਰਕਾਰ ਦੇ ਟੌਟ ਬੰਦੇ ਨੇ, ਸਰਕਾਰ ਪੱਖੀ ਨੇ, ਉਹ ਸਾਡੇ ਅੰਦੋਲਨਾਂ ਨੂੰ ਖਰਾਬ ਕਰਨਾ ਚਾਹੁੰਦੇ ਨੇ। ਮਤਲਬ ਅਸੀਂ ਕਿਸੇ ਧਰਮ ਦੇ ਖਿਲਾਫ ਬੋਲੀਏ, ਕਿੰਨੀ ਮਾੜੀ ਗੱਲ ਹੈ, ਕਿਉਂ ਬੋਲਣਾ ਚਾਹੀਦਾ? ਅਸੀਂ ਸਤਿਕਾਰ ਨਾਲ ਘੱਡੀ ਹੋਈ ਹੈ, ਆਪਾਂ ਕਹਿ ਸਕਦੇ ਵੀ ਇੱਕ ਸਿੱਖ ਕੌਮ ਹੈ, ਸਿੱਖ ਕੌਮ ਬਾਰੇ ਬੋਲ ਸਕਦੇ ਹਾਂ। ਉਹ ਤੁਸੀਂ ਬਹੁਤ ਕਲੋਟਾ ਲਫ਼ਜ਼ ਬੋਲਿਆ, ਤੁਹਾਡਾ ਆ ਗਿਆ, ਮੈਂ ਨਹੀਂ ਦੁਬਾਰੇ ਕਹਿਣਾ ਚਾਹੁੰਦਾ। ਕਿਵੇਂ ਜਿਹੜਾ ਤੁਸੀਂ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਆ, ਉਸ ਤੇ ਵੀ ਥੋੜਾ ਸਪਸ਼ਟੀਕਰਨ ਲੈ ਲਈਏ। ਬੜੇ ਸਵੱਬ ਦੇ ਨਾਲ ਸਮਾਂ ਮਿਲਿਆ, ਜਿਹੜੀ ਵੀਡੀਓ ਨੂੰ ਲੈ ਕੇ ਤੁਹਾਡੇ ਮਨ 'ਚ ਵੀ ਗੁੱਸਾ ਹੈਗਾ ਵੀ ਵੀਡੀਓ ਕੱਟ ਕੇ ਕਿਉਂ ਪਾਈ? ਇੱਕ ਰਾਸ਼ਨ ਵੇਚਣ ਵਾਲੀ ਵੀਡੀਓ ਜਿਹੜੀ ਉਹ ਕੀ ਆ, ਪੂਰਾ ਸੱਚ ਕੀ ਆ? ਪੂਰਾ ਮੈਂ ਜਮਾ ਚਲਾ ਦੀ ਜਿੱਥੇ ਕੋਈ ਪਰਵਾਹ ਨਾ ਕਰੀ। ਮੇਰਾ ਖਿਆਲ ਤੁਸੀਂ ਜੰਮੇ ਨਹੀਂ ਹੋਵੋਗੇ ਜਦੋਂ ਗਵਰਨ ਦਾ ਘਰੋਂ ਕਰਿਆ ਸੀ। ਮੇਰੇ ਖਿਆਲ ਮਤਲਬ ਉਦੋਂ ਗਵਾਈ ਲੱਖੋਵਾਲ, ਭਵਿੰਦਰ ਮਾਨ, ਰਾਜੇਵਾਲ, ਮਤਲਬ ਮਨਜੀਤ ਕਾਦੀਆਂ ਤੇ ਗੁਰਬਚਨ ਸਿੰਘ ਭਾਮੀਆ, ਇਹ ਸਾਡੇ ਲੀਡਰ ਗਵਾਈ ਗਏ। ਇਹ ਗਵਰਨਰ ਘੇਰਿਆ ਸੀ ਲੈ, ਉਦੋਂ ਵੀ
ਉਦੋਂ ਵੀ ਅਸੀਂ 3-4 ਮੰਗਾਂ ਲੈ ਕੇ ਗਏ ਸੀ। ਮੈਂ ਤਾਂ ਉਦੋਂ ਸਮਝ ਲਓ 2 ਰੁਪਏ ਦਾ ਮੈਂਬਰ ਸੀ ਜਥੇਬੰਦੀ ਦਾ। ਉਦੋਂ ਅਸੀਂ ਤਾਂ ਕਿਹਾ ਸੀਗਾ ਵੀ ਸਭ ਤੋਂ ਚੁੰਗੀ ਲਈ ਜਾਂਦੇ, ਕਿਉਂ ਲਈ ਜਾਂਦੀ ਹੈ, ਨਰਮੇ ਪਕਾ ਤੇ ਸਭ ਤੋਂ ਚੁੰਗੀ ਲੈਂਦੇ ਹੁੰਦੇ। ਇੱਕ 300 ਕਰੋੜ ਰੁਪਇਆ ਸਾਡਾ ਖਾਲਾ ਸੀ। ਇੱਕ ਸਾਡੇ ਅਸੀਂ ਬਿਜਲੀ ਦੇ ਬਿੱਲ ਬੰਦ ਕਰੀ, ਸਾਡੇ ਕਨੈਕਸ਼ਨ ਕੱਟੇ ਜਾਂਦੇ ਸੀਗੇ। ਇੱਕ ਸਾਨੂੰ ਕਰਜ਼ੇ 'ਚ ਫੜ ਕੇ ਅੰਦਰ ਬੰਦ ਕੀਤਾ ਸੀ। ਜੋ ਗਵਰਨਰ ਕਰੋਗੇ ਬਾਗ ਦੇ ਗਵਰਨਰ 2-3 ਮੀਟਿੰਗਾਂ ਹੋਈਆਂ ਸਾਡੇ ਲੀਡਰਾਂ ਦੀਆਂ। ਉਹ ਕਹਿੰਦਾ ਜਿੰਨਾ ਚੱਕਰੇ ਗਵਰਨਰੀ ਰਾਜ ਰਹੂਗਾ 4 ਗੱਲਾਂ ਤੁਹਾਨੂੰ ਕੁਝ ਨਹੀਂ ਕੋਈ ਕਹੂਗਾ। ਜਿੱਦੇ ਕੋਈ ਸਰਕਾਰ ਬਣ ਗਈ, ਮੈਂ ਮਾਫ ਨਹੀਂ ਕਰ ਸਕਦਾ ਕੋਈ ਚੀਜ਼। ਜਿੱਦੇ ਸਰਕਾਰ ਬਣ ਗਈ ਉਹਦੇ ਅੱਗੇ ਥੋੜਾ ਸਰਕਾਰ ਨਾਲ ਸਮਝੌਤਾ ਹੋ ਜਾਊਗਾ। ਤੇ ਰਾਜਨੀਤਿਕ ਲੋਕਾਂ ਨੇ ਜੋ ਕਾਲੀ ਹੁਣ ਕਾਂਗਰਸ ਸੀ, ਇਹ 4 ਦਿਨ ਹੋਰ ਬੈਠੇ ਰਹਿੰਦੇ ਜੀ। ਇਹ ਜੀ ਮਹੀਨਾ ਹੋਰ ਬੈਠੇ, ਪਿਛਲੇ ਅੰਦੋਲਨ ਵਾਰੀ ਹੋਇਆ ਵੀ ਮੇਰੀ ਗੱਲ ਤਾਂ ਸੁਣ, ਬੈਠੇ ਰਹਿੰਦੇ ਜੀ। ਉੱਥੇ ਉਦੋਂ ਕੁਛ ਰਾਸ਼ਨ ਬਚ ਗਿਆ ਸੀਗਾ, ਠੀਕ ਹੈ ਨਾ ਗੱਲ। ਮੈਂ ਉਹ ਗੱਲ ਕਹੀ ਸੀ ਵੀ ਉਹ ਰਾਸ਼ਨ ਸੀ, ਮੈਂ ਹੁਣ ਵੀ ਨਹੀਂ ਮੁੱਕਰਦਾ ਸੀ, ਵੇਚ ਕੇ ਆਇਆ ਕਰਕੇ ਮਤਲਬ ਉੱਥੇ ਵੇਚ ਕੇ। ਮੈਂ ਕਹਿੰਦਾ ਸਾਰੀ ਵੀਡੀਓ ਪਾ ਦੇ, ਮੈਨੂੰ ਕੋਈ ਇਤਰਾਜ਼ ਨਹੀਂ ਜਸਕਬੀਰ ਤੇ, ਸਾਰੀ ਵੀਡੀਓ ਪਾ ਦੇ। ਪਰ ਉਹਨੇ ਕੱਟ ਕੇ ਕੱਲੀ ਪਾਈ ਕਿ ਯਾਰ ਪੈਸੇ ਕਮਾਉਣ ਦੇ ਮਾਰੇ। ਅੱਗੇ ਉਹ ਮੈਂ ਕਹਿੰਦਾ ਹੁੰਦਾ, ਮੇਰੀ ਗੱਲ ਤਾਂ ਸੁਣੋ, ਗੁੱਸਾ ਨਾ ਹੁਣ ਮੇਰੀ ਗੱਲ ਕਰਿਓ ਗੱਲ ਦਾ। ਅੱਗੇ ਮੇਰੀ ਗੱਲ ਤਾਂ ਸੁਣ, ਜਿਹੜਾ ਜੱਟ ਨਹੀਂ ਮੇਰੀ ਗੱਲ ਸੁਣ, ਜਿਹੜਾ ਜੱਟ ਘੋੜੀ ਰੱਖਦਾ ਐਂ ਕਹਿੰਦੇ ਜੱਟ ਘੋੜੀ ਉਹ ਰੱਖ ਸਕਦਾ ਜਿਹੜਾ ਇੱਕ ਹੱਥ ਦੀ ਕਮਾਈ ਘੋੜੀ ਨੂੰ ਖਵਾਊਗਾ। ਅੱਜ ਬਣਾ ਕੇ ਚੈਨਲ ਹਰ ਇੱਕ ਕੋਲੇ ਵੱਡੀਆਂ ਵੱਡੀਆਂ ਗੱਡੀਆਂ ਹੈ, ਫਿਰ ਵੈਸੇ ਹੀ ਬਣਦੇ ਨਾ, ਹੋਰ ਕੀ ਬਣਦਾ, ਪੁੱਠੀਆਂ ਸਿੱਧੀਆਂ ਗੱਲਾਂ ਕਹਾ ਕੇ। ਸੁਖਬੀਰ ਕੋਲੇ ਵੀ ਗੱਡੀ ਹੈ, ਮਤਲਬ ਜੇ ਆਪਾਂ ਕਹੀਏ ਉਹ ਸੁਖਬੀਰ ਮਤਲਬ ਹੋਰ ਦਾ ਸੌਕਲੀ ਬਾਹੀ ਤਾਂ ਕਰਦਾ ਨਹੀਂ, ਮੈਨੂੰ ਲੱਗਦਾ ਉਹ ਲੱਗਣ ਤੇ ਉਹ ਮੇਰੇ ਵਰਗੇ ਬੁੱਢੇ ਲੀਡਰਾਂ ਦੀਆਂ ਤੋੜ ਕੇ ਪਾਉਣੀਆਂ ਤੇ ਫਿਰ ਉਹਨੇ ਚੱਲਣਾ, ਫਿਰ ਗੁੱਸਾ ਤਾਂ ਆਊਗਾ ਹੀ। ਮੈਂ ਕਹਿੰਦਾ ਸਾਰੀ ਵੀਡੀਓ ਪਾ ਦੇ, ਚਲੋ ਮੈਨੂੰ ਕੋਈ ਗੁੱਸਾ ਨਹੀਂ ਹੋਊਗਾ, ਸਾਰੀ ਸੁਣੇ। ਹੁਣ ਮੱਕੜ ਹੈ, ਸੀਨੀਅਰ ਲੀਡਰ ਹੈ, ਸਿਆਣਾ ਪੈਣਾ ਬੰਦਾ, ਫਿਰ ਕਦੇ ਮੂਹਰੇ ਕਰਦਾ ਰੂਦੂ ਕਹਿੰਦਾ ਵੀ ਰਾਥਲ ਵੇਚਿਆ, ਤੂੰ ਮੇਰੇ ਨਾਲ ਗੱਲ ਕਰ ਲੇਗਾ। ਵੇਚਿਆ ਤਾਂ ਹੈ ਨਾ ਫਿਰ। ਮੈਂ ਕਦੋਂ ਕਹਿੰਦਾ ਵੀ ਉਹ ਚ ਹੋਇਆ ਮਤਲਬ ਨਹੀਂ, ਖੜ ਜਾ ਮੇਰੀ ਗੱਲ ਤਾਂ ਸੁਣ ਵੀ ਉਹ ਪੁਰਾਣਾ ਅੰਦੋਲਨ ਹੈ। ਮੈਨੂੰ ਮੱਕੜ ਪੁੱਛ ਲਈ ਪ੍ਰਧਾਨ ਜੀ ਕਦੋਂ ਗੱਲ ਹੋਈ ਹੈ, ਨਹੀਂ ਉਹ ਜੋੜਦੇ ਨੇ ਇਸ ਨਾਲ ਇਸ ਨਾਲ ਦਿੱਲੀ ਵਾਲੇ ਅੰਦੋਲਨ ਨਾਲ, ਦਿਖਾਉਂਦੇ ਨੇ ਵੀ ਉਹਦੇ ਨਾਲ ਜੋੜ ਦਈਏ। ਮੈਂ ਕਹਿੰਦਾ ਉਹਦੇ ਨਾਲ ਜੁੜ ਜੇ ਗੱਲ, ਸਾਨੂੰ ਕੀ ਇਤਰਾਜ਼ ਹੈ ਉਸ ਗੱਲ। ਇਹਦੇ ਚੋਂ ਕੀ ਕੁਝ ਵੇਚਤਾ? ਕੁਛ ਨਹੀਂ ਵੇਚ, ਕੀ ਵੇਚਣਾ ਸੀਗਾ? ਕਿੰਨੇ ਕੁ ਪੈਸਿਆਂ ਦਾ ਵੀ ਕਾਫੀ ਰੌਲਾ ਨਾ, ਕੋਈ ਰੌਲਾ ਨਹੀਂ। ਕਦੇ ਪਿਆ ਦੱਸੋ? ਜਿਹੜੇ ਕਹਿੰਦੇ ਪਿਛਲੇ ਅੰਦੋਲਨ ਦੇ ਵਿੱਚ ਪੈਸੇ ਇਕੱਠੇ ਹੋਏ ਸੀ, ਉਹਨਾਂ ਦਾ ਹਜੇ ਹਿਸਾਬ ਬਿਲਕੁਲ ਸਾਰਾ ਹਿਸਾਬ ਕਿਤਾਬ ਸਾਡੇ ਕੋਲੇ, ਸਾਡੇ ਸਾਰਾ ਹਿਸਾਬ। ਕਿੰਨੇ ਕੁ ਪੈਸੇ ਇਕੱਠੇ ਹੋ ਗਏ? 7 ਕਰੋੜ ਰੁਪਇਆ ਇਕੱਠਾ ਹੋਇਆ ਜੀ। 6 ਕਰੋੜ ਲੱਗ ਗਿਆ, ਕਰੋੜ ਹੈਗੇ 6 ਕਰੋੜ ਕਾਹਦੇ ਤੇ ਲੱਗ ਗਿਆ? ਜੋ ਖਰਚਾ ਉੱਥੇ ਜਨਰਲ ਖਰਚਾ ਹੁੰਦਾ ਸੀ, ਮੈਂ ਦਾ ਸਪੀਕਰ ਤੇ ਹੋਰ ਸਾਰੇ ਖਰਚੇ ਹੁੰਦੇ ਸੀ, ਉਹ ਅਸੀਂ ਲਿਸਟ ਜਾਰੀ ਕਰਤੀ ਆ, ਸਾਰੀ ਕਰੀ ਆ, ਸਾਨੂੰ ਕੋਈ ਦਿੱਕਤ ਨਹੀਂ ਇਸ ਗੱਲ ਦਾ ਕੋਈ। ਮੈਂ ਪਰ ਲੋਕ ਤਾਂ ਇਹ ਕਹਿੰਦੇ ਨਾ, ਕਹਿੰਦੇ ਕਿ ਵੀ ਇਹਨਾਂ ਨੇ ਕਿਸੇ ਨੂੰ ਰੋਟੀ ਤੱਕ ਨਹੀਂ ਖਵਾਈ, ਉਹ ਵੀ ਕਾਰ ਸੇਵਾ ਦਾ ਲੰਗਰ ਚੱਲਦੇ ਰਹੇ ਨੇ। ਉਹ ਲੋਕ ਤਾਂ ਮੇਰਾ ਖਿਆਲ ਹੈ ਬਾਬੇ ਨਾਨਕ ਨੂੰ ਨਹੀਂ ਬਖਸ਼ਿਆ ਸੀ। ਮਤਲਬ ਉਹ ਕਹਿੰਦੇ ਕਰਾਹੇ ਪਾਉਂਦਾ ਹੈ, ਲੋਕ ਨਹੀਂ ਕਿਸੇ ਨੂੰ ਬਖਸ਼ਦੇ ਹੁੰਦੇ, ਚੰਗੇ ਕੰਮ ਕਰ ਰਹੇ ਉਹ ਨਹੀਂ ਬਖਸ਼ਦੇ ਹੁੰਦੇ, ਲੋਕ ਬਾਰੇ ਹੁੰਦੇ ਨੇ। ਲੋਕ ਨਹੀਂ, ਬਦਮਾਸ਼ ਸ਼ਰਾਰਤੀ ਉਹ ਨਹੀਂ ਬਖਸ਼ਦੇ, ਸਾਰੇ ਲੋਕ ਨਹੀਂ। ਜਿਹੜੇ ਗਲਤ ਗੱਲਾਂ ਕਰਦੇ ਨੇ ਉਹ ਸ਼ਰਾਰਤੀ ਹੁੰਦੇ, ਹੋਰ ਕੀ ਹੁੰਦੇ ਨੇ? ਜਿਹੜੇ ਸਵਾਲ ਕਰਦੇ ਨੇ ਨਹੀਂ ਸਵਾਲ ਤਾਂ ਕੋਈ ਮਾੜੀ ਨਹੀਂ। ਮੈਂ ਕਹਿੰਦਾ ਤੂੰ ਮੈਥੋਂ ਕੋਈ ਸਵਾਲ ਪੁੱਛ, ਬਿਲਕੁਲ ਕਹੂੰਗਾ ਸ਼ਰਾਰਤ। ਮੈਂ ਪੱਤਰਕਾਰ ਹੈ, ਸਵਾਲ ਪੁੱਛਣਾ ਤੂੰ ਜਿੰਨਾ ਹੀ ਮੈਥੋਂ ਵਿੰਗਾ ਟੇਢਾ ਪੁੱਛ, ਹੱਕ ਬਣਦਾ ਤੇਰਾ, ਤੈਨੂੰ ਮੌਲਿਕ ਅਧਿਕਾਰ ਹੈ ਤੇਰਾ, ਠੀਕ ਹੈ। ਗੁੱਸਾ ਆਉਂਦਾ ਕਦੇ ਗੁੱਸਾ ਜਦੋਂ ਕੋਈ ਬੰਦਾ ਵਿੰਗਾ ਟੇਢਾ ਕੰਮ ਕਰਦਾ, ਗੁੱਸਾ ਤਾਂ ਆ ਹੀ ਜਾਂਦਾ। ਇਹੀ ਹੈ ਨਾ, ਇਹੀ ਮੈਂ ਸੁਖਬੀਰ ਪੱਤਰਕਾਰਾਂ ਤੇ ਆਉਂਦਾ ਕਦੇ ਗੁੱਸਾ? ਨਹੀਂ, ਪੱਤਰਕਾਰ ਤੇ ਕੋਈ ਗੁੱਸਾ ਨਹੀਂ ਮੇਰਾ, ਨਾ ਕਿਸੇ ਤੇ ਕੋਈ ਹੈਗਾ ਗੁੱਸਾ। ਮੇਰੀ ਗੱਲ, ਅਸੀਂ ਤਾਂ ਹਰ ਇੱਕ ਦਾ ਉੱਥੇ ਸਤਿਕਾਰ ਕਰਿਆ, ਕੋਈ ਪੱਤਰਕਾਰ ਬਾਕੀ ਕਹਿੰਦੇ ਗੁੱਸਾ ਬਹੁਤ ਹੁੰਦਾ ਰੋਲ। ਨਹੀਂ ਸ਼ੀਸ਼ੇ ਸ਼ੂਸ਼ੇ ਆਪ ਹੀ ਭੰਨ ਦਿੰਦੇ ਨੇ ਗੱਡੀਆਂ। ਨਹੀਂ ਮੈਂ ਕਿਉਂ ਮੈਨੂੰ ਪੁਲਿਸ ਵਾਲੇ ਨੇ ਭੰਨਿਆ, ਮੈਂ ਕਿਉਂ ਭੰਨੂਗਾ ਪੁਲਿਸ ਵਾਲੇ ਨੇ ਭੰਨਿਆ, ਮੈਂ ਕਿਉਂ ਭੰਨੂਗਾ? ਕਹਿੰਦੇ ਗੱਭਰੂ ਖੜ ਜਾ, ਪੁਲਿਸ ਵਾਲੇ ਪਵਾ ਕੇ ਦਿੱਤਾ, ਕਹਿੰਦੇ ਦਿੱਤਾ ਸੀ ਪੁਲਿਸ ਵਾਲੇ ਪਵਾ ਕੇ ਦਿੱਤਾ ਸੀ ਸਰ, ਨਹੀਂ ਸ਼ੀਸ਼ਾ ਪਵਾ ਕੇ ਦਿੱਤਾ, ਕਹਿੰਦਾ ਇਹ ਗੱਲ ਸਾਹਮਣੇ ਆਈ। ਨਹੀਂ ਜੇ ਉਹਨਾਂ ਨੇ ਭੰਨੇ ਸਾਹਮਣੇ ਦਾ, ਸਾਹਮਣੇ ਤੋਂ ਛੱਡ ਗੱਲ ਢਿੱਲੋਂ। ਉਹ ਜਦੋਂ ਆਪਣਾ ਲਾਲ ਕਿਲ੍ਹਾ ਨਿਬੜ ਗਿਆ ਸੀ, ਝੰਡਾ ਚੜਾਉਣ ਵਾਲਾ ਸਾਰਾ ਕੁਝ ਹੋ ਗਿਆ ਸੀਗਾ, ਮੇਰੀ ਪਤਾ ਨਹੀਂ ਮੋਦੀ ਗੁਜਰਾਤ, ਸ਼ਾਹ ਗੁਜਰਾਤ, ਡਾਨੀ ਗੁਜਰਾਤ, ਬਾਨੀ ਗੁਜਰਾਤ, ਇੱਕ ਉੱਥੋਂ ਟੀਮ ਲਿਆਂਦੀ। ਟੀਮ ਲਿਆਂਦੀ, ਮੇਰੀ ਗੱਡੀ ਉਸ ਦਿਨ ਉੱਥੇ ਦਿਖਾਤੀ ਉਹਨੇ, ਭੈਣ ਕਿਵੇਂ ਦਿਖਾਈ। ਅੱਛਾ, ਮੇਰਾ ਥੋੜੇ ਪੱਤਰਕਾਰ ਨਹੀਂ ਨਾ ਬਿਲਕੁਲ ਵੀ ਨਹੀਂ। ਮੈਂ ਤਾਂ ਜਿਹੜਾ ਰਸਤਾ ਸੀ ਤੈਅ ਕਰੇ ਸੀ ਉੱਥੇ ਗਏ ਸੀਗੇ, ਉੱਥੇ ਕੌਣ ਦੀ ਦਿਖਾ ਦੀ। ਮੈਂ ਵੀ ਹੈਰਾਨ, ਮੈਨੂੰ ਮੈਂ ਦੇਖੀ ਵੀਡੀਓ, ਮੈਂ ਯਾਰ ਇਹ ਕਿਵੇਂ ਕਰਦੇ ਉਸ ਡੇਟ ਉਹ ਤੇ ਜਿਹੜਾ ਮੇਰੇ ਕਨਾਲ ਲੀਡਰ ਜਿਹੜਾ ਰਹਿੰਦਾ ਉਹ ਡਰ ਗਿਆ, ਕਹਿੰਦਾ ਵੀ ਤੈਨੂੰ ਹੁਣ ਫੜਨਗੇ। ਮੈਂ ਫੜਨਾ ਫਿਰ ਕਿਉਂ ਜੂਗਾ ਮਤਲਬ, ਤੇ ਕਹਿੰਦਾ ਪੰਜਾਬ ਨਹੀਂ ਜਾਣਾ। ਮੈਂ ਕਿਹਾ ਪਰਸੋਂ ਨੂੰ ਮੈਂ ਤਾਂ ਜਾਊਂਗਾ, ਮੈਂ ਨਹੀਂ ਹਟਦਾ। ਮੈਂ ਸਟੇਜ ਤੋਂ ਬੋਲ ਕੇ ਆਇਆ ਵੀ ਖੱਟਰ ਮੈਂ ਜਾਊਂ ਪਰਸੋਂ ਨੂੰ ਪੰਜਾਬ, ਫੜ ਲਈ ਭਈਏ ਫੜਨਾ ਹੈਗਾ। ਮੈਂ ਪੰਜਾਬ ਹੋਇਆ ਕੋਈ ਟਿੱਕਾ ਨਹੀਂ। ਇਹ ਪ੍ਰੈਸ ਦੇ ਰਾਹੀਂ ਵਿੰਗਾ ਟੇਢਾ ਬਹੁਤ ਜ਼ਿਆਦਾ ਕੁਛ ਕੀਤਾ ਜਾਂਦਾ ਢਿੱਲੋਂ। ਨਹੀਂ ਤੁਹਾਡੀ ਗੱਡੀ ਕਿਵੇਂ ਪਹੁੰਚ ਗਈ ਫਿਰ ਉੱਥੇ? ਪਤਾ ਨਹੀਂ, ਮੈਨੂੰ ਨਹੀਂ ਪਤਾ, ਤੁਹਾਨੂੰ ਜ਼ਿਆਦਾ ਪਤਾ ਹੋਊਗਾ। ਹੁਣ ਮੈਂ ਕੱਲ ਮੇਰੇ ਪੋਤੇ ਨੂੰ ਫੋਨ ਕਰਿਆ ਸੁਖਬੀਰ ਨੇ ਵੀ ਮੈਂ ਹੀ ਨਹੀਂ ਪਾਈ, ਕਿਸੇ ਨੇ ਹੋਰ ਪਾਤੀ। ਹੋਰ ਕਿਵੇਂ ਪਾ ਦੂ? ਮੇਰੀ ਗੱਲ ਤਾਂ ਸੁਣ, ਮੇਰੀ ਗੱਲ ਸੁਣ ਲੈ। ਉਹਦੇ ਮੇਰੇ 10-15 ਉਹਦੇ ਚੈਨਲ ਚੱਲਦੇ ਨੇਗੇ, ਉਹਦੇ ਚੈਨਲ ਨਹੀਂ ਪਾਈ ਹੈ ਕਿਸੇ ਨੇ।
ਜੇ ਮੈਂ ਕਿਹਾ ਚੱਲ ਮੈਂ ਤਾਂ ਇਹਦਾ ਉਹਨੂੰ ਕੁਝ ਕਰ ਨਹੀਂ ਸਕਦਾ ਵੀ ਜਸਵੀਰ ਦੇ 10-15 ਚੈਨਲ ਚੱਲਦੇ ਹਾਂ ਉਹ ਚੱਲਦੇ ਨੇ ਉਹਦੇ ਆਪਦੇ ਚ ਬਣਾਏ ਹੋਏ ਨੇ ਜਿਵੇਂ ਤੁਸੀਂ ਆ ਬਣਾਉਣੇ ਗਰੁੱਪ ਜੇ ਬਣਦੇ ਤੁਹਾਡੇ ਇਹੀ ਤੇ ਵੀ ਮਤਲਬ ਉਹ ਫਿਰ ਉਹ ਪੁੱਛ ਲੈ ਵੀ ਕਿਹਨੇ ਪਤੇ ਜੇ ਉਹਦੀ ਬਦਨਾਮੀ ਤਾਂ ਸੁਖਬੀਰ ਤੇ ਮੇਰੀ ਹੋਈ ਆ ਨਾ ਫਿਰ ਸੁਖਬੀਰ ਉਹਨੂੰ ਕਹੇ ਵੀ ਤਾਂ ਕੱਟ ਕੇ ਸਾਡੀ ਕਿਵੇਂ ਪਾਈ ਓਏ ਕਹਿ ਸਕਦਾ ਬੰਦਾ ਹੁਣ ਤੇ ਮੇਰੀ ਆ ਗੱਲ ਕੋਈ ਕੱਟ ਕੇ ਪਾਵੇ ਤੇਰੀ ਜ਼ਿੰਮੇਵਾਰੀ ਹੈ ਤੂੰ ਫੜੇਗਾ ਉਹਨੂੰ ਜਾ ਕੇ ਵੀ ਦੱਸ ਕਿਉਂ ਪਾਈ ਹੈ ਮਤਲਬ ਮੈਂ ਤਾਂ ਕੁਝ ਨਹੀਂ ਮੇਰੀ ਕਾਹਦੀ ਜ਼ਿੰਮੇਵਾਰੀ ਹੈ ਇੰਟਰਵਿਊ ਆਉਣੇ ਯਾਰ ਹੋਊਗਾ ਕੀ ਪਤਾ ਕਿਹੜਾ ਕਿੱਥੋਂ ਜਾ ਕੇ ਨਹੀਂ ਨਾ ਉਹ ਫਿਰ ਤੇਰੀ ਜ਼ਿੰਮੇਵਾਰੀ ਕਿਉਂ ਮੈਨੂੰ ਖਰਾਬ ਦਾ ਭਈ ਪ੍ਰਧਾਨ ਨਾਲ ਲੜਾਉਣੇ ਉਹ ਤਾਂ ਫਿਰ ਤਾਂ ਤੇਰੀ ਤਾਂ ਡਿਊਟੀ ਬਣਦੀ ਹੈ ਨਾ ਵੀ ਮੈਨੂੰ ਪ੍ਰਧਾਨ ਨਾਲ ਕਿਉਂ ਗੁੱਸੇ ਕਰ ਦਾਂਗਾ ਮਤਲਬ ਦਾ ਵੀ ਸਾਨੂੰ ਆਪ ਚੰਤੂ ਤੂੰ ਮੈਂਦੀ ਨਹੀਂ ਨਹੀਂ ਅਸੀਂ ਤਾਂ ਤੂੰ ਮੈਂ ਕਰਾਈ ਨਹੀਂ ਤੁਹਾਡੀ ਤੁਸੀਂ ਤਾਂ ਆਪ ਹੀ ਨਹੀਂ ਇਕੱਠੇ ਬੈਠ ਕੇ ਰਾਜੀ ਹੈਗੇ ਤੁਸੀਂ ਦੱਸੋ ਵੀ ਕਿੱਥੇ ਤੁਸੀਂ ਕਹਿ ਰਹੇ ਹੋ ਵੀ ਅਸੀਂ ਇਕੱਠੇ ਬੈਠਦੇ ਆਂ ਅਸੀਂ ਇਕੱਠੇ ਜਾ ਕੇ ਅੰਦੋਲਨ ਲੜਦੇ ਆਂ ਅਸੀਂ ਤਿਆਰ ਆਂ ਅੰਦੋਲਨ ਲੜਨ ਨੂੰ ਅੰਦੋਲਨ ਬੈਠੀ ਨਹੀਂ ਘਰੀ ਨਹੀਂ ਖਨੌਰੀ ਬਾਰਡਰ ਤੇ ਮੇਰੀ ਗੱਲ ਸੁਣੋ ਖਨੌਰੀ ਬਾਰਡਰ ਤੇ ਇੱਕ ਮੁੰਡਾ ਮਰ ਗਿਆ ਖਨੌਰੀ ਬਾਰਡਰ ਤੇ ਭੰਨ ਤੋੜ ਹੋ ਗਈ ਟਰੈਕਟਰ ਟਰਾਲੀਆਂ ਦੀ ਦੱਸੋ ਤੁਹਾਡਾ ਕਿੱਥੇ ਬਿਆਨ ਆਇਆ ਕੋਈ ਅੱਜ ਤੱਕ ਨਹੀਂ ਨਿਖੇਧੀ ਕਰੀ ਸਾਰੇ ਬਿਆਨ ਨੇ ਉਮੀ ਉਹਦੇ ਮਤਲਬ ਉਹਨੂੰ ਸ਼ਰਧਾ ਦੇ ਫੁੱਲ ਭੇਟ ਵੀ ਕਰੀ ਨੇ ਵੱਡੀ ਮੀਟਿੰਗ 'ਚ ਤੇ ਨਿਖੇਧੀ ਵੀ ਕਰੀ ਆ ਪਹਿਲਾਂ ਵੀ ਉਦੋਂ ਨਿਖੇਧੀ ਕਰੀ ਅਸੀਂ ਉਹਦੇ ਜਿੱਦੇ ਇਹਨਾਂ ਤੇ ਹਮਲਾ ਹੋ ਗਿਆ ਅਥਰੂਗਾ ਛੜ ਤੇ 3 ਘੰਟੇ ਲਈ ਟੂਬਲ 'ਚ ਖੋਲੇ ਵੀ ਫ੍ਰੀ ਕਰਤੇ ਗਰਾਂ ਵਾਲੇ ਨੇ 4 ਘੰਟੇ ਰੀਲਾਂ ਰੋਕੀਆਂ ਫਿਰ 3 ਦਿਨਾਂ ਲਈ ਸੀ ਭਾਰਤੀ ਜਨਤਾ ਪਾਰਟੀ ਜਿਹੜੇ ਪ੍ਰਧਾਨਾਂ ਤੱਕ ਉਹਨਾਂ ਦੇ ਘਰਾਂ ਬਾਰਗੇ ਧਰਨੇ ਰੱਖੇ ਤੇ ਨਾਲ ਹੀ ਸਾਡੇ ਗਰਾਹਾਂ ਨੇ ਰੱਖੇ ਫਿਰ ਆ ਵੱਡੀ ਮੀਟਿੰਗ ਸੱਦ ਕੇ ਕਮੇਟੀ ਬਣਾਤੀ ਤੇ ਇੰਨਾ ਕੁਝ ਨਹੀਂ ਕਰ ਸਕਦਾ ਤੁਸੀਂ ਕਰ ਸਕਦੇ ਹੁਣ ਫੇਰ ਟੋਲ ਪਲਾਜ਼ੇ ਓਪਨ ਨੇ ਨਹੀਂ ਹੁਣ ਨਹੀਂ ਹਜੀ ਕਿਹੜਾ ਵਾਪਸ ਲੈ ਜੀ ਵਾਪਸ ਲੈ ਲੈ ਹੁਣ ਫਿਰ ਅਗਲਾ ਐਕਸ਼ਨ ਕੀ ਆ ਤੁਹਾਡਾ ਅਗਲਾ ਐਕਸ਼ਨ ਏਕਤਾ ਦਾ ਏਕਤਾ ਤੁਸੀਂ ਹੱਥ ਬਣਾਓਗੇ ਜਾਂ ਉਹ ਬਣਾਓਗੇ ਅਸੀਂ ਕਮੇਟੀ ਬਣਾਤੀ ਹੱਥ ਵਧਾ ਲਿਆ ਮਤਲਬ ਉਧਰੋਂ ਡੱਲੇਵਾਲ ਸਾਹਿਬ ਨੇ ਬਣਾਈ ਹੈ ਡੱਲੇਵਾਲ ਸਾਹਿਬ ਆਪਦੀ ਕਮੇਟੀ ਨੂੰ ਕਹੀ ਉਹਨਾਂ ਨਾਲ ਜਾ ਕੇ ਗੱਲ ਕਰੋ ਮਤਲਬ ਇਹ ਕੋਈ ਹੈਂਕੜਬਾਜੀ ਤਾਂ ਨਹੀਂ ਨਾ ਨਾ ਕਿਸੇ 'ਚ ਵੀ ਨਹੀਂ ਨਾ ਇਸ ਗੱਲ 'ਚ ਕਿਸੇ 'ਚ ਵੀ ਨਹੀਂ ਬਿਲਕੁਲ ਨਹੀਂ ਤੁਸੀਂ 14 ਤਰੀਕ ਨੂੰ ਕਹਿ ਰਹੇ ਹੋ ਅਸੀਂ ਦਿੱਲੀ ਜਾਣਾ ਅਗਲੇ ਮਹੀਨੇ ਤੁਹਾਨੂੰ ਵੜਨ ਦੇਣਗੇ ਦਿੱਲੀ 'ਚ ਨਾ ਇਹ ਕੋਈ ਕੀ ਪਤਾ ਬਣਨ ਦੇਣਾ ਨਾ ਬੜੀ ਪਤਾ ਨਹੀਂ ਤੁਸੀਂ ਮਹਾ ਪੰਚਾਇਤ ਰੱਖ ਦਿੱਤੀ ਹੈ ਹਾਂ ਪਰ ਅਸੀਂ ਟਰੈਕਟਰ ਨਹੀਂ ਲੈ ਕੇ ਜਾਂਦੇ ਅਸੀਂ ਰੇਲਾਂ ਰਾਹੀਂ ਜਾਈਏ ਅਸੀਂ ਆਪਦੀਆਂ ਗੱਡੀਆਂ ਰਾਹੀਂ ਜਾਈਏ ਕਾਸੇ ਰਾਹੀਂ ਜਾਈਏ ਜੇ ਜਾਣਦੇ ਹੋ ਸਰਕਾਰ ਟਰੈਕਟਰ ਨਹੀਂ ਲੈ ਕੇ ਜਾਂਦੇ ਇਸ ਮਹਾ ਪੰਚਾਇਤ 'ਚ ਇਹ ਕੱਲ ਨੂੰ ਅਸੀਂ ਸਾਰੀਆਂ ਮਤਲਬ ਪੰਜਾਬ ਦੇ ਵਿੱਚ ਕੀ ਭਾਰਤ ਪੱਧਰ ਦੀ ਜਿੱਥੇ ਸਾਡੇ ਵਰਕਰ ਨੇਗੇ ਸੜਕਾਂ ਤੇ ਟਰੈਕਟਰ ਖੜਾਉਣਗੇ ਮਾਰਚ ਨਹੀਂ ਕਰਦੇ ਚੋਣ ਜਾਬਤਾ ਵੀ ਲੱਗ ਗਿਆ ਚੋਣ ਜਾਬਤਾ ਸਾਨੂੰ ਕੀ ਕਹਿੰਦਾ ਮੈਂ ਡੱਲਿਆ ਸਾਹਿਬ ਨੂੰ ਕਹਿਣਾ ਚਾਹੁੰਦਾ ਲੱਗ ਜੇ ਅਸੀਂ ਕੀ ਇਲੈਕਸ਼ਨ ਲੜਨੀ ਹੈ ਇਹ ਤਾਂ ਖੱਟੀ ਦਾ ਸਵਾਦ ਲੜੀ ਤਾਂ ਹੈ ਨਹੀਂ ਖੱਟੀ ਦਾ ਸਵਾਦ ਦੇਖ ਲਿਆ ਨਹੀਂ ਲੜੀ ਹੈ ਮੈਂ ਹਾਂ ਲੜੀ ਮੈਂ ਕਦੋਂ ਮੁੱਕਰਦਾ ਲੜੀ ਹੈ 100 ਵਾਰੀ ਕਦੋਂ ਲੜੀ ਹੈ ਪਰ ਅਸੀਂ ਗਾਹਾਂ ਨਹੀਂ ਲੜਨਾ ਅਸੀਂ ਤਾਂ ਮੈਂ ਕਹਿੰਦਾ ਡੱਲਿਆ ਏਕਤਾ ਕਰੇ ਇਹ ਪਤਾ ਲੱਗ ਗਿਆ ਵੀ ਕਿੰਨੇ ਕੁ ਪਾਣੀ 'ਚ ਨੇ ਕਿਸਾਨ ਲੀਡਰ ਕਿਸਾਨ ਲੀਡਰ ਨਹੀਂ ਲੋਕਾਂ ਦੀ ਰਾਏ ਹੁੰਦੀ ਹੈ ਕਿਹੜੀ ਰਾਏ ਨੂੰ ਉਹ ਮਤਲਬ ਦਾ ਬੂਰਾ ਪਾਉਣਾ ਹੈਗਾ ਉਹਨਾਂ ਦੀ ਮਰਜ਼ੀ ਮੈਂ ਕਹਿੰਦਾ ਉਹ ਲੋਕਾਂ ਦਾ ਫੈਸਲਾ ਮੈਂ ਹਜੇ ਵੀ ਠੀਕ ਸਮਝਦਾ 70 ਸਾਲ ਦੇ ਮੁੱਢ ਪੱਟ ਤੇ ਲੋਕਾਂ ਨੇ ਜਿਹੜੇ ਕਹਿੰਦੇ ਸਾਨੂੰ ਕੋਈ ਪਾਰਟੀ ਸਾਨੂੰ ਕੋਈ ਗਿਲਾ ਨਹੀਂ ਸਾਨੂੰ ਵੋਟਾਂ ਨਹੀਂ ਪਾਈਆਂ ਕੋਈ ਫਰਕ ਨਹੀਂ ਪੈਂਦਾ ਹਾਂਜੀ ਅਫਸੋਸ ਨਹੀਂ ਕੋਈ ਨਾ ਬਿਲਕੁਲ ਨਹੀਂ ਕਿਸੇ ਅਫਸੋਸ ਕਿਉਂਕਿ ਏਡੀਆਂ ਵੱਡੀਆਂ ਫੀਲਿੰਗਾਂ ਚੱਕੀਆਂ ਗਈਆਂ ਇੱਕ ਟਾਈਮ ਕਿ ਬਸ ਅਸੀਂ ਤਾਂ ਐਮਐਲਏ ਬਣ ਗਏ ਅਸੀਂ ਤਾਂ ਮੁੱਖ ਮੰਤਰੀ ਬਣ ਗਏ ਦੇਖੋ ਇਹ ਫੀਲਿੰਗ ਤਾਂ ਸੀ ਨਾ ਨਹੀਂ ਵੇਲੇ ਵੇਲੇ ਦੇ ਰਾਖਤੀਗੇ ਵੀ ਕੀ ਬਣਨਾ ਕਿਸਾਨੀ ਅੰਦੋਲਨ ਚ ਜਦੋਂ ਤੁਸੀਂ ਨਾ ਸੀ ਫੀਲਿੰਗ ਤਾਂ ਹੈ ਜੇ ਜਦੋਂ ਸਿੰਘੂ ਬਾਰਡਰ ਵਾਲੀ ਸਟੇਜ ਤੋਂ ਲੈ ਕੇ ਉਰੇ ਰਸੋਈ ਤੱਕ ਆਉਂਦੇ ਸੀ ਉਦੋਂ ਫੀਲਿੰਗ ਤਾਂ ਪੂਰੀ ਹੁੰਦੀ ਸੀ ਪਹਿਲਾਂ ਇੱਕ ਦੱਸ ਜੇ ਮੈਨੂੰ ਫੀਲਿੰਗ ਹੁੰਦੀ ਜਾਂ ਮੈਨੂੰ ਲਾਲਚ ਹੁੰਦਾ ਫਿਰ ਤਾਂ ਇਲੈਕਸ਼ਨ ਮੈਂ ਖੁਦ ਲੜਦਾ ਮੈਂ ਆਪਦਾ ਸੈਕਟਰੀ ਲੜਿਆ ਸੈਕਟਰੀ ਇਲੈਕਸ਼ਨ ਲੜੀ ਹੈ ਕਿਸੇ ਵੱਡੇ ਲੀਡਰ ਨੇ ਰਾਜਾਂ ਨੇ ਲੜੀ ਹੈ ਵੱਡੇ ਲੀਡਰ ਨੇ ਸਾਡੇ ਇਕੱਲੇ ਨੇ ਹੋਰ ਕਿਸੇ ਨੇ ਦੂਜੇ ਨੰਬਰ ਦਾ ਤੀਜੇ ਨੰਬਰ ਦੇ ਲੀਡਰ ਨੇ ਇਲੈਕਸ਼ਨ ਲੜੀ ਹੈ ਜੇ ਮੈਨੂੰ ਕੋਈ ਲਾਲਚ ਹੁੰਦਾ ਫਿਰ ਤਾਂ ਮੈਂ ਟਿਕਟ ਮੈਨੂੰ ਮਿਲ ਸਕਦੀ ਮੈਨੂੰ ਕੋਈ ਦੇਣੀ ਨਹੀਂ ਟਿਕਟ ਇੱਕ ਵਾਰ ਫੀਲਿੰਗ ਜੀ ਆਉਂਦੀ ਸੀ ਨਹੀਂ ਮੇਰੀ ਗੱਲ ਮੈਂ ਤੈਨੂੰ ਜਿਹੜੀ ਗੱਲ ਕਹੀ ਜਿਹੜੀ ਉੱਥੇ ਅੰਦੋਲਨ ਦੇ ਵਿੱਚ ਜਿਹੜੀ ਮੈਂ ਤੈਨੂੰ ਗੱਲ ਕਹਿਣਾ ਚਾਹੁੰਦਾ ਨਾ ਵੀ ਮੈਂ ਤਾਂ ਇਲੈਕਸ਼ਨ ਲੜੀ ਨਹੀਂ ਪਰ ਜਦ ਲੜ ਲਈ ਚਲੋ ਕੁਝ ਵੀ ਹੋਗਾ ਉਹ ਨਿਬੜ ਗਿਆ ਕੰਮ ਦੇ ਲਿਆ ਹੁਣ ਤਾਂ ਤੁਸੀਂ ਸਾਨੂੰ ਵੀ ਵਧੀਆ ਗੱਲ ਹੈ ਤੂੰ ਜਿਹੜੇ ਮੈਨੂੰ ਕਹਿੰਦਾ ਵੀ ਏਕਤਾ ਕਰੋ ਇਹ ਮਾੜੀ ਗੱਲ ਨਹੀਂ ਇਹ ਇੱਕ ਅੰਦੋਲਨ ਦੇ ਚ ਯੋਗਦਾਨ ਹੈ ਇਹੀ ਗੱਲ ਡੱਲਿਆ ਨੂੰ ਵੀ ਏਕਤਾ ਕਰ ਤੁਸੀਂ ਕਹਿੰਦੇ ਨੇ ਇਹਨੂੰ ਪੱਤਰਕਾਰ ਲੜਾਉਂਦੇ ਆ ਅਸੀਂ ਤਾਂ ਤੁਹਾਡੀ ਏਕਤਾ ਕਰ ਨਹੀਂ ਜੇ ਉਹ ਲੜਾਉਣੇ ਵੀ ਹੋ ਏਕਤਾ ਵੀ ਕਰਾਉਂਦੇ ਹੋ ਸਾਰਾ ਕੁਝ ਚੱਲਦਾ ਹੈਗਾ ਹਾਂ ਇਹ ਕਿ ਤੂੰ ਮਾੜਾ ਜਿਹਾ ਜ਼ੋਰ ਲਾ ਇਸ ਗੱਲ ਤੇ ਨਹੀਂ ਅਸੀਂ ਕਿਉਂ ਲਾਈਏ ਤੁਸੀਂ ਲਾਓ ਨਾ ਜੋ ਅਸੀਂ ਕਿਉਂ ਲਾਈਏ ਅਸੀਂ ਸਵਾਲ ਕਰ ਸਕਦੇ ਹਾਂ ਤੁਹਾਨੂੰ ਕਰ ਸਕਦੇ ਜਾਂ ਡੱਲੇਵਾਲ ਸਾਹਿਬ ਨੂੰ ਕਰ ਸਕਦੇ ਅਸੀਂ ਕਮੇਟੀਆਂ ਬਣਾਤੀਆਂ ਉਹ ਡੱਲਿਆਂ ਨਹੀਂ ਬਣਾਤੀ ਅਸੀਂ ਬਣਾਤੀ ਮੈਂ ਅੱਜ ਕਰ ਲਾਂ ਫੋਨ ਕਰ ਲੂੰ ਗੱਲ ਅਸੀਂ ਨੇ ਡੇਟਾ ਕਰੂੰਗੀ ਛੇਤੀ ਤੋਂ ਮੀਟਿੰਗ ਕਰੋ ਕਰਨ ਜਾ ਫੋਨ ਮੈਂ ਕਰਨਾ ਹੈ ਛੇਤੀ ਇਹ ਗੱਲ ਹਾਂ ਜੇ ਏਕਤਾ ਹੋ ਜਾਂਦੀ ਹੈ ਢਿੱਲੋਂ ਸੁੱਕ ਸਕਦਾ ਦੁਬਾਰੇ ਨੱਕ 'ਚ ਦਮ ਕਰ ਦਾਂਗੇ ਸਰਕਾਰ ਦੀ ਚਿੰਤਾ ਨਾ ਕਰੀ ਐਨ ਅੰਦੋਲਨ ਨੂੰ ਚਲਾਵਾਂਗੇ ਤਰੀਕੇ ਨਾਲ ਵਧੀਆ ਮਤਭੇਦ ਸਾਰੇ ਛੱਡ ਦਾਂਗੇ ਮਤਲਬ ਕੁਛ ਕਿਸੇ ਨੇ ਗਾਲ ਕੱਢੀ ਕਿਸੇ ਨੂੰ ਕੁਛ ਕਿਹਾ ਸਾਨੂੰ ਕਿਹਾ ਅਸੀਂ ਕਿਹਾ ਜਿਵੇਂ ਉਹ 2 ਦਿਨ ਦਿੱਲੀ ਲੜ ਕੇ ਹਟ ਗਏ ਨਾ ਬੋਲਣ ਮੁੜ ਕੇ 2 ਦਿਨ ਹੀ ਬੋਲੇ ਸੀ ਉਧਰੋਂ ਅਸੀਂ ਮੁੜ ਕੇ ਬੰਦ ਕਰਤਾ ਇਹੀ ਹੁਣ ਕਰਾਂਗੇ ਵੀ ਮਗਰਲੀ ਗੱਲ ਹੀ ਨਹੀਂ ਛੇੜਨੀ ਮਿੱਤਰੋ ਠੀਕ ਹੈ ਨਾ ਗੱਲ ਗੈਰ ਰਾਜਨੀਤਿਕ ਤੇ ਸਿਆਸੀ ਅਸੀਂ ਇਕੱਠੇ ਹੋ ਜਾਈਏ
ਅਫਸੋਸ ਹੁੰਦਾ ਕਿਵੇਂ ਕਿ ਅਸੀਂ ਘਰਾਂ 'ਚ ਬੈਠੇ ਆ, ਸਾਡੇ ਨਾਲ ਦੇ ਨਾ ਘਰੇ ਲੜ ਰਹੇ ਬੈਠੀ ਆ। ਘਰੇ ਬੈਠੀ ਨਹੀਂ 3 ਦਿਨਾਂ ਲਈ ਰੂਪ ਖੋਲੀ ਕਰੇ ਨੇਗੇ ਤੇ 3 ਦਿਨ ਲਈ ਇਹਨੇ ਘਰ ਘੇਰ ਕੇ ਰੱਖੇ ਨੇਗੇ, ਘੇਰ ਕੇ ਕਦੀ ਧਰਨਾ ਦੇ ਕੇ ਰੱਖੇ ਨੇਗੇ। ਕੱਲ ਨੂੰ ਫਿਰ ਸੜਕਾਂ 'ਤੇ ਉਤਰਿਆ, ਫਿਰ ਜਲਦੀ ਮੀਟਿੰਗ ਫੇਰ ਸਕਦਾ। ਘਰੇ ਬੈਠੇ ਕਦੋਂ ਨਾ ਬੈਠੀਏ ਨਾ ਬੈਠਣ ਦੇਣਾ, ਬਿਲਕੁਲ ਵੀ ਨਹੀਂ। ਕਹਿੰਦੇ ਵੀ ਜਿਹੜੇ ਬੰਦੇ ਅੰਦੋਲਨ ਲੜ ਕੇ ਆਉਂਦੇ ਨੇ ਉਹਨਾਂ ਦਾ ਜੀ ਨਹੀਂ ਲੱਗਦਾ ਹੁੰਦਾ ਘਰੇ। ਨਹੀਂ ਉਹ ਤਾਂ ਜਦੋਂ ਜਿਹੜੇ ਲੜਨ ਵਾਲੇ ਲੋਕ ਹੈ, ਹੁਣ ਤੁਹਾਡੀ ਪ੍ਰੈਸ ਹੈ, ਤੁਹਾਨੂੰ ਕਿਹੜਾ ਖੜਨਾ ਮਿਲਦਾ ਵੀ ਜਾਓ ਜੇ ਫਲਾਣੇ ਕੋਲ ਗੱਲ ਕਰਕੇ ਆਓ। ਸਾਡਾ ਵੀ ਇਹੀ ਰਹਿੰਦਾ ਵੀ ਸੰਘਰਸ਼ ਦੇ ਰਾਹ 'ਚ ਰਹੀਏ, ਲੱਗੇ ਹੋਇਆ ਕੋਈ ਇਹੋ ਜਿਹੀ ਗੱਲ ਨਹੀਂ। ਸੰਘਰਸ਼ਾਂ ਦੇ ਰਾਹ ਬੜੇ ਔਖੇ ਨੇ। ਇਹ ਮੈਂ ਕਦੋਂ ਕਹਿੰਦਾ ਸੌਖੇ ਨੇ, ਉਹ ਤਾਂ ਪ੍ਰੈਸ ਕਿਹੜਾ ਸੌਖੀ ਹੈ। ਬੰਬਾਂ ਦੇ ਵਿੱਚ ਤੁਸੀਂ ਵੀ ਰਹੇ ਹੋ ਨਾ ਉੱਥੇ, ਉਹਨਾਂ ਤੂੰ ਤਾਂ ਸੋਨੂੰ ਵੀ ਚੜਿਆ ਸਾਡਾ ਤਾਂ ਕੰਮ ਨਹੀਂ ਖਾਣੇ ਖਾੜ ਜੱਕਾ, ਫਿਰ ਸਾਡਾ ਕੰਮ ਹੈ ਲੜਨਾ। ਤੂੰ ਤਾਂ ਸੋਨੂੰ ਵੀ ਉਹਨਾਂ ਚੜਿਆ। ਮੈਂ 2 ਦਿਨ ਪੱਤਰਕਾਰ ਨਾਲ ਮੇਰੀ ਗੱਲ ਹੋਈ ਆ, ਕਹਿੰਦੇ ਮਰਨ ਵਾਲੇ ਹੋ ਗਏ ਸੀਗੇ ਤੇ ਵਿੱਚ ਹੀ ਹੋਏਗਾ, ਤੁਹਾਨੂੰ ਉੱਤੇ ਪਤਾ ਲੱਗ ਹੀ ਜਾਊਗਾ। ਸਾਹ ਨਹੀਂ ਆਉਂਦਾ ਉੱਥੇ, ਪਰ ਗਾਹਾਂ ਨੂੰ ਤਜਰਬਾ ਦੱਸਦਾ ਮੈਂ ਤੈਨੂੰ। ਇੱਕ ਪਾਣੀ ਦੀ ਬੋਤਲ, ਇੱਕ ਗਿੱਲਾ ਕੱਪੜਾ, ਇੱਕ ਜੇਬ 'ਚ ਨੂਣ, 3 ਚੀਜ਼ਾਂ ਜ਼ਰੂਰ ਰੱਖੇ। ਨਹੀਂ ਉਹਦਾ ਚਲੋ ਅਕਾਲ ਪੁਰਖ ਨੇ ਅਗਵਾਈ ਕਰਨੀ ਹੈ। ਨਹੀਂ ਦੇਖੋ ਅਕਾਲ ਪੁਰਖ ਸਮਾਨ ਤਾਂ ਨਹੀਂ ਦਿੰਦਾ, ਅਕਾਲ ਪੁਰਖ ਤਾਂ ਜਦ ਆਪਾਂ ਨੂੰ ਜਾਣਾ ਪਊ। ਮੇਰਾ ਕਹਿਣ ਦਾ ਗਾਹਾਂ ਨੂੰ ਤਜਰਬੇ ਆ ਮਤਲਬ ਕਰਨਾ ਚਾਹੀਦਾ। ਉਹ ਮੁੰਡਿਆਂ ਨੇ ਬਹੁਤ ਹਿੰਮਤ ਕਰੀ ਹੈ, ਉਹਨਾਂ ਨੂੰ ਉਹਨਾਂ ਭਖਣ ਨਹੀਂ ਤਾਂ, ਜਿਹੜੀ ਉਹ ਗਿੱਲੀਆਂ ਬੋਰੀਆਂ ਸੜਦੇ ਸੀ, ਜਿਹੜਾ ਤਜਰਬਾ ਤਾਂ ਉਹਨਾਂ ਨੂੰ ਵੀ ਕਰਿਆ। ਜਿਹੜਾ ਥੋੜ੍ਹਾ ਜਿਹਾ ਇੱਕ ਪਹਿਲਾਂ ਜ਼ਿਆਦਾ ਲਲਕਰਾ ਮਾਰਤਾ ਵੀ ਅਸੀਂ ਵੱਡੀਆਂ ਮਸ਼ੀਨਾਂ ਲੈ, ਉਹ ਤੇ ਸਰਕਾਰ ਤਿੱਖੀ ਕਹਿੰਦੀ ਹੈ ਜਾਂ ਮਜ਼ਬੂਤ ਕਹਿੰਦੀ ਹੈ, ਮਜ਼ਬੂਤੀ ਕਰ ਲਈ। ਜੰਗ ਹਮੇਸ਼ਾ ਵਾਸਤੇ ਗੁੱਤ ਲੜੀ ਨਹੀਂ ਹੁੰਦੀ ਹੈ, ਜੇ ਕੋਈ ਜੰਗ ਲੜਨੀ ਵੀ ਹੁੰਦੀ ਹੈ ਦੱਸਣਾ। ਤੁਹਾਡੀ ਇੱਕ ਚੀਜ਼ ਹੋਰ ਵੀ ਵਾਇਰਲ ਹੋ ਰਹੀ ਹੈ, ਕਹਿੰਦੇ ਕਿ ਸਾਨੂੰ ਤਾਂ ਮਾਰਕਸ ਨੇ ਦੱਸਿਆ ਕਿ ਜੇ ਦੁਸ਼ਮਣ 4 ਕਦਮ ਅੱਗੇ ਵੱਧਦਾ ਤਾਂ 2 ਕਦਮ ਪਿੱਛੇ ਹੋ। ਬਿਲਕੁਲ 100% ਗੱਲ ਹੈ, ਬਿਲਕੁਲ। ਦੁਸ਼ਮਣ ਦੀ ਅੱਖ ਦੇਖਣੀ ਪਊ ਤੁਹਾਨੂੰ। ਪਰ ਸਿੱਖ ਸਪਿਰਿਟ ਤਾਂ ਨਹੀਂ ਕਹਿੰਦੀ ਹੈ, ਸਿੱਖ ਸਪਿਰਿਟ ਤਾਂ ਨਹੀਂ ਕਹਿੰਦੀ। ਉਹ ਤਾਂ ਕਹਿੰਦੀ ਕਿ ਵੀ ਬਾਬਾ ਬੋਤਾ ਸਿੰਘ, ਗਰਜਾ ਸਿੰਘ ਵਰਗੇ ਵੀ ਪੈਦਾ ਕਰੇ ਨੇ। ਨਾ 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 ਮੇਰੀ ਗੱਲ ਸੁਣ ਲੈ, ਮੇਰਾ ਕਹਾ ਜਿੰਨੀਆਂ ਜੰਗਾਂ ਲੜੀਆਂ ਗਈਆਂ ਸਿੱਖਾਂ ਵੱਲੋਂ ਇੱਕ ਤਰ੍ਹਾਂ ਦੀਆਂ ਗੁਪਤ ਤੌਰ 'ਤੇ ਲੜੀਆਂ ਗਈਆਂ ਨੇ। ਮਤਲਬ ਦੁਸ਼ਮਣ ਨੂੰ ਪਤਾ ਨਹੀਂ ਲੱਗਣ ਦਿੱਤਾ, ਉਹਦੀ ਪਤਾ ਲੱਗਦਾ ਜੀ ਝਟਕ ਕੇ ਰਾਤ ਨੂੰ ਵਾਪਸ ਆ ਗਈ ਗੁਪਤ ਤੌਰ 'ਤੇ। ਚਮਕੌਰ ਦੀ ਗੜੀ ਦੀ ਜੰਗ ਲੜੀ ਗਈ ਆ, ਉਹ ਤਾਂ ਫਿਰ 1.25 ਲੱਖ ਨਾਲ ਇੱਕ ਲੜਾਤਾ ਸੀ। ਉਹ ਸਿੱਧੀ ਲੜੀ ਗਈ ਹੈ। ਮੇਰੀ ਗੱਲ ਸੁਣ, ਜੇ ਆਪਾਂ ਗੱਲ ਕਰੀਏ ਉਹ ਸਿੱਧੀ ਲੜੀ, ਉਹ ਠੀਕ ਆ, ਉਹ ਸਿੱਧੀ ਵੀ ਲੜੀ ਗਿਆ। ਉੱਥੇ ਫਿਰ ਨੁਕਸਾਨ ਵੀ ਵੱਡਾ ਹੋਇਆ। ਜੇ ਆਪਾਂ ਗੱਲ ਕਰ ਲਈਏ ਘੇਰੇ ਜਾ ਕੇ ਰਾਸ਼ਨ ਨਹੀਂ ਮਿਲਿਆ, ਰੋਟੀ ਨਹੀਂ ਮਿਲੀ, ਨੁਕਸਾਨ ਤਾਂ ਹੋਈ ਗਿਆ ਨਾ। ਮਤਲਬ ਜੇ ਥੋੜ੍ਹਾ ਜਿਹਾ ਚੁੱਪ ਚਪੀਤੇ ਜਾਂਦੇ ਇਹ ਇੰਨਾ ਸ਼ਾਇਦ ਉਹ ਨਾ ਉਹ ਕਰਦੇ। ਉਹਨਾਂ ਦਾ ਸਾਡਾ ਯਾਰ 2 ਗੱਲਾਂ ਕਰੀਆਂ ਵੀ ਪਹਿਲੀ ਵਾਰ ਤੁਸੀਂ ਦਿੱਲੀ ਆ ਗਏ ਹੈ, ਤੁਹਾਨੂੰ ਅਸੀਂ ਦਿੱਲੀ ਨਹੀਂ ਆਉਣ ਦਿੱਤਾ। ਇੱਕ ਤਾਂ ਸਾਡੀ ਉਹਨਾਂ ਨੇ ਇਹ ਗੱਲ ਤੋੜੀ ਪੁੱਜਾਂ ਨੂੰ ਕੀ ਕਹਾ, ਇਹੀ ਗੱਲ ਹੈਗੀ। ਆਊਗਾ ਸਮਾਂ ਜਾਵਾਂਗੇ ਦਿੱਲੀ ਵੀ ਕਿਤੇ ਨਾ। ਵੜਨ ਦੇਣਗੇ ਤੁਹਾਨੂੰ ਦਿੱਲੀ? ਇਹੀ ਸਵਾਲ। ਹਜੇ ਨਹੀਂ ਢਿੱਲੋਂ। ਮੈਂ ਨਾ ਮੈਨੂੰ ਛੋਟੇ ਭਾਈ ਨੇ ਪੁੱਛਿਆ ਸੀ, ਕਹਿੰਦਾ ਇਹ ਲੜਾਈ ਦਾ ਕੀ ਹਿਸਾਬ ਹੁੰਦਾ। ਮੈਂ ਕਿਹਾ ਲੜਾਈ 10 ਸਾਲ ਤੋਂ ਲੈ ਕੇ 15 ਸਾਲ ਤੱਕ ਸਰਗਰਮ ਹੁੰਦੀ ਹੈ, ਤੁਰਤ ਨਹੀਂ ਹੁੰਦੀ। ਮੈਂ ਕਿਹਾ ਕੇਰਾਂ ਲੋਕ ਲੜਦੇ ਨੇ ਚੜ੍ਹ ਕੇ, ਫਿਰ 10-15 ਸਾਲ ਤੋਂ ਪਿੱਛੇ ਲੱਗਦੇ। ਮੈਂ ਇਤਿਹਾਸ ਦੀਆਂ ਗੱਲਾਂ ਦੱਸ ਸਕਦਾਗਾ। ਹੁਣ ਅਸੀਂ ਲੜ ਕੇ 2-2.5 ਸਾਲ ਹੀ ਹੋਣਗੇ ਆਪਾਂ ਨੂੰ ਲੜ ਕੇ ਆਇਆ ਨੂੰ, ਤੇ ਨਾਲ ਦੀ ਨਾਲ ਸ਼ੁਰੂ ਖੱਟਿਆ ਕੀ ਆ 2.5 ਸਾਲਾਂ 'ਚ? ਖੱਟਿਆ 3 ਕਾਲੇ ਕਾਨੂੰਨ ਵਾਪਸ, ਜਿਹੜੇ ਵੱਡੇ ਜਿਹੜੇ ਉਹਦਾ ਤੁਹਾਡੇ ਤੋਂ ਤਾਂ ਪੁੱਛੇ ਨਹੀਂ ਗਿਆ। ਉਹ ਤਾਂ ਪ੍ਰਧਾਨ ਮੰਤਰੀ ਸਾਹਿਬ ਨੇ ਖੁਦ ਹੀ ਕਹਿਤਾ ਸੀ ਕਿ ਕਈਆਂ ਨੂੰ ਮੈਂ ਸਮਝਾ ਨਹੀਂ ਸਕਿਆ ਵੀ ਇਸੇ ਕਰਕੇ ਵਾਪਸ ਲੈ ਰਹੇ ਆ ਇਹ ਚੀਜ਼। 2 ਮੱਲ ਘੋੜਦੇ ਹੁੰਦੇ ਨੇ, ਇੱਕ ਮੱਲ ਥੋੜਾ ਜਿਹਾ ਕਮਜ਼ੋਰ ਹੁੰਦਾ, ਜਿਹੜਾ ਤਾਕੜਾ ਹੁੰਦਾ ਉਹਨੂੰ ਢਾਉਂਦਾ ਨਹੀਂ। ਤੁਸੀਂ ਤਾਂ ਉਸ ਦਿਨ ਮੇਰੀ ਗੱਲ ਤਾਂ ਸੁਣ ਲੈ, ਉਹਦਾ ਇੱਥੋਂ ਹੱਥ ਦੱਬ ਕੇ ਖੜੇ ਨੂੰ ਮਨਾ ਆਉਂਦਾ, ਉਹਨੂੰ ਕਹਿੰਦੇ ਖੜਾ ਮਨਾ ਲਿਆ। ਮੋਦੀ ਅਸੀਂ ਖੜਾ ਮੰਨ ਲਿਆ, ਜੇ ਮੋਦੀ ਨੇ ਪਹਿਲਾਂ ਕਰਨ ਤੋਂ ਪਹਿਲਾਂ ਹੀ ਕਰ ਦਿੰਦਾ। ਤੁਸੀਂ ਤਾਂ ਉਸ ਦਿਨ ਚੰਡੀਗੜ੍ਹ ਸੀ ਜਿੱਦਾਂ ਮੀਟਿੰਗ ਚੱਲ ਰਹੀ ਸੀ ਤੁਹਾਡੀ, ਜਿੱਦਣ ਐਲਾਨ ਹੋਇਆ? ਨਹੀਂ, ਮੈਂ ਮਾਨਸਾ ਸੀ। ਮੈਂ ਪੰਜਾਬ 'ਚ ਹੀ ਸੀ। ਮਾਨਸਾ ਮੈਂ 9 ਵਜੇ ਗੱਡੀ ਚੜ੍ਹਨਾ ਸੀ। ਇੱਕ ਮੈਨੂੰ ਪੱਤਰਕਾਰ ਦਾ ਕਿਸੇ ਦਾ ਫੋਨ ਆਇਆ ਵੱਡੇ ਦਾ, ਮਤਲਬ ਫਿਰ ਹੁਣ ਯਾਦ ਨਹੀਂ ਕਿਹੜੇ ਦਾ ਆਇਆ, ਤੇ ਉਹ ਕਹਿੰਦਾ ਵੀ ਐਲਾਨ ਹੋਣ ਵਾਲਾ। ਮੈਂ ਸੜਾ ਕਹਿੰਦਾ ਨਾ ਵੀ ਮੈਨੂੰ ਨਹੀਂ ਲੱਗਦਾ ਹਜੇ ਕੋਈ ਗੱਲ ਹੋਊਗੀ। ਚੱਲ ਇਹਨੇ ਗੱਡੀ ਆ ਗਈ, ਮੈਂ ਚੜ੍ਹ ਗਿਆ, ਗੱਡੀ ਬੈਠਾ ਉਹਦੀ ਐਲਾਨ ਹੋ ਗਿਆ। ਮਤਲਬ ਬਸ ਫਿਰ ਮੇਰਾ ਫੋਨ ਤਾਂ ਬੰਦ ਹੀ ਨਹੀਂ ਹੋਇਆ ਉੱਥੇ ਦਿੱਲੀ ਤੇ। ਇਹ ਐਡਾ ਵੱਡਾ ਚਿਹਰਾ ਬਣ ਜਾਣਾ ਰੁਲਦੂ ਸਿੰਘ ਮਾਨਸਾ ਦਾ, ਫਿਰ ਇੱਕਦਮ ਥੱਲੇ ਨੂੰ ਡਾਊਨਫਾਲ ਤੇ ਆ ਜਾਣਾ, ਇਹ ਕੀ ਕਾਰਨ ਬਣਿਆ? ਮੇਰੀ ਕਿਹੜਾ ਤਨਖਾਹ ਘਟ ਗਈ? ਮਤਲਬ ਵੀ ਮੈਂ ਥੱਲੇ ਆ ਗਿਆ, ਮੈਨੂੰ ਪਹਿਲਾਂ ਮੈਂ ਵੱਡਾ ਅਫਸਰ ਲੱਗਿਆ ਸੀ, ਹੁਣ ਮੈਨੂੰ ਛੋਟਾ ਲਾਤਾ। ਰੁਲਦੂ ਸਿੰਘ ਤਾਂ ਉਹੀ ਹੈ, ਉਹੀ ਮੇਰੇ ਕੋਲ ਪੱਤਰਕਾਰ ਇੱਕ ਰੋਜ਼ ਆਉਂਦੇ ਨੇ। ਮਤਲਬ ਜੇ ਮੈਂ ਛੋਟਾ ਚਿਹਰਾ ਹੁੰਦਾ ਪੱਤਰਕਾਰ ਕਿਉਂ ਮੇਰੇ ਕੋਲ ਆਉਂਦੇ? ਤੇ ਤੋਂ ਪਹਿਲਾਂ 2 ਪਹਿਲਾਂ ਆ ਕੇ ਗਏ ਨੇ, 5 ਪਰਸੋਂ ਆ ਕੇ ਗਏ ਸੀ। ਉਹਨਾਂ ਨੇ ਵੀ ਪੁੱਛਿਆ ਕੋਈ ਸਵਾਲ? ਸਾਰੇ ਪੁੱਛੇ ਨੇ, ਮਤਲਬ ਹਾਂ ਪੂਰੇ ਜੱਜ ਕੇ। ਜੇ ਮੇਰਾ ਚਿਹਰਾ ਛੋਟਾ ਹੋਇਆ ਹੁੰਦਾ ਜਾਂ ਰੁਲਦੂ ਸਿੰਘ ਦਾ, ਫੇਰ ਤਾਂ ਮੈਨੂੰ ਛੱਡਦੇ ਪੱਤਰਕਾਰ ਹੀ ਛੱਡਦਾ ਸੀ ਵੀ ਕੌਣ ਨੂੰ ਜਾਣਾ ਚਾਹੀਦਾ ਕੋਲੇ ਬੁੜੇ ਕੋਲੇ, ਛੱਡੋ ਪਰੇ। ਨਾ ਤਾਂ ਬੁੜੇ ਨੇ ਲੜਨਾ ਛੱਡਿਆ, ਤੇ ਨਾ ਮੇਰੇ ਕੋਲ ਸਤਿਕਾਰਯੋਗ ਪੱਤਰ ਆ ਹੁਣ ਹਟੇ ਨੇ। ਨਹੀਂ, ਅਸੀਂ ਤਾਂ 2 ਗੱਲਾਂ ਨੂੰ ਲੈ ਕੇ ਆਏ ਆ। ਇੱਕ ਤਾਂ ਵੀ ਤੁਸੀਂ ਦਿੱਲੀ ਕਦੋਂ ਜਾ ਰਹੇ ਹੋ, ਤੇ ਇੱਕ ਰਾਸ਼ਨ ਵਾਲੀ ਗੱਲ ਲੈ ਕੇ ਆਏ ਸੀ। ਦਿੱਲੀ 14 ਤਰੀਕ ਅਗਲੇ ਮਹੀਨੇ।
ਪੰਚਾਇਤ ਇੱਕ ਦਿਨ ਲਈ ਨਾਲੇ ਇੱਕ ਦਿਨ ਲਈ ਇੱਕ ਦਿਨ ਲਈ ਉੱਥੇ ਕਿੰਨੇ ਕੁ ਬੰਦੇ ਜਾਂਦੇ ਨੇ ਉਹ ਦੇਖੋ। ਕਹਿੰਦੇ ਧਾਰਾ 144 ਲਾਈ ਹੋਈ ਆ। ਉਹ ਤਾਂ ਆਹੀ ਜਿਹਦੇ ਲੱਡੂ ਚੀਜ਼ਾਂ ਲਾਉਂਦੇ ਹੀ ਰਹਿੰਦੇ ਹੁੰਦੇ ਸਾਰਾ ਕੁਝ। ਤੂੰ ਦੇਖਿਆ ਉੱਥੇ ਸੁਪਰੀਮ ਕੋਰਟ ਨੇ ਕਮੇਟੀ ਨਹੀਂ ਬਣਾਤੀ ਸੀ ਵੀ ਆਹ ਸਮਝੌਤਾ ਕਰੂਗੀ, ਇਹ ਕਾਨੂੰਨਾਂ ਪਰ ਉਹ ਕਰੂਗੀ। ਕੀ ਕਿਹਾ ਸੀ ਫਿਰ ਵੀ ਅਸੀਂ ਕਿਸੇ ਦੀ ਨਹੀਂ ਮੰਨਦੇ, ਸਰਕਾਰ ਉਦੋਂ ਤਕੜੀ ਤਾਂ ਹੈ ਨਹੀਂ। ਦੇ ਦਿੱਤੀ ਜਵਾਬ। ਮੇਰੀ ਗੱਲ ਸਮਝੀ ਨਾ, ਇਹ ਲੜਨਾ ਇਹ ਰੁਕੋ। ਮੈਂ ਐ ਨਹੀਂ ਕਹਿੰਦਾ ਮੈਂ ਡੱਲੇ ਨੂੰ ਨਾ ਸਾਡੇ ਕਿਸੇ ਲੀਡਰ ਨੂੰ ਮੈਂ ਕਹਾਂ ਕੋਈ ਪੈਸਿਆਂ 'ਚ ਬੇਈਮਾਨ ਹੈ, ਨਾ ਡੱਲੇ ਵਾਲਾ ਬੇਈਮਾਨ ਹੈ, ਨਾ ਰਾਜੇ ਵਾਲਾ ਬੇਈਮਾਨ ਹੈ, ਕੋਈ ਵੀ ਬੇਈਮਾਨ ਨਹੀਂ। ਇਮਾਨਦਾਰੀ ਨਾਲ 40 ਸਾਲ ਦੇ ਉਹਦੇ ਘਰੋਂ ਕੰਮ ਛੱਡ ਕੇ ਲੱਗੇ ਹੋਏ ਹਾਂ ਅਤੇ ਲੱਗੇ ਰਹਾਂਗੇ, ਆਖਰੀ ਦਮ ਤੱਕ ਲੜਾਂਗੇ। ਮੇਰਾ ਕਹਿ ਲੈ 73 ਸਾਲ ਦੀ ਉਮਰ ਹੋ ਗਈ, 7 ਸਾਲ ਰੱਬ ਹੋਰ ਦਿਓ। ਕਿਤੇ ਇਹ ਤਾਂ ਨਹੀਂ ਹੈਗਾ ਵੀ ਨੌਜਵਾਨਾਂ ਦੀਆਂ ਲਾਸ਼ਾਂ ਤੇ ਰਾਜਨੀਤੀ ਖੇਡੀ ਜਾਂਦੀ ਹੈ। ਗਲਤ ਹੈ ਗੱਲ, ਗਲਤ ਹੈ। ਢਿੱਲੋਂ ਮੇਰੀ ਗੱਲ ਤਾਂ ਸੁਣ ਲੈ। ਚੱਲ ਸਾਡਾ ਡੱਲਿਆ ਸਾਹਿਬ ਨੇ ਇੱਕ ਅੰਦੋਲਨ ਸ਼ੁਰੂ ਕਰ ਲਿਆ, ਇੱਕ ਸਾਡਾ ਨੌਜਵਾਨ ਸ਼ਹੀਦ ਹੋ ਇੱਕ ਹੋ ਗਿਆ ਨਾ। ਡੱਲਿਆਂ ਨੂੰ ਗਾਲਾਂ ਕੱਢੀ ਜਾਂਦੇ ਨੇ, ਮੈਂ ਦੇਖੀ ਜਾਂਦਾ ਵੀਡੀਓ। ਉਹਨੇ ਮਰਵਾ ਤੇ ਪੁੱਤ ਇਹਨੇ ਆ ਕਰਤਾ। ਅੱਜ ਇੱਕ ਵਾਰ 'ਚ ਖਬਰ ਹੋਈ ਹੈ, ਪਤਾ ਨਹੀਂ ਗੰਗਾ ਤੇ ਨਹਾਉਣ ਜਾਂਦੇ, ਕਿੱਥੇ ਨਹਾਉਣ ਜਾਂਦੇ ਸੀ, ਟਰਾਲੀ ਉਲਟ ਗਈ, 24 ਮਰ ਗਏ। ਫਿਰ ਉਹ ਧਾਰਮਿਕ ਲੋਕਾਂ ਨੂੰ ਕਿਉਂ ਨਹੀਂ ਪੁੱਛਦੇ ਤੁਸੀਂ ਜਾ ਕੇ ਵੀ ਆਹ ਕੀ ਕਰੀ ਜਾਂਦੇ ਹੋ, ਕਿਉਂ ਲੋਕਾਂ ਨੂੰ ਪੁੱਠੇ ਰਸਤੇ ਪਾਉਂਦੇ ਹੋ? ਉਹ 24 ਮਰ ਗਏ, ਕੋਈ ਨਹੀਂ ਉਹਨੂੰ ਪੁੱਛਦਾ ਵੀ ਇਹਨਾਂ ਨੇ ਸੱਦ ਕੇ ਜਾਂ ਕੋਈ ਆਹ ਕਰਕੇ ਮਤਲਬ ਪਖੰਡਬਾਜ਼ੀ ਕਰਕੇ ਮਾਰਤੇ, ਮਤਲਬ ਉਹਦਾ ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਪਿਛਲੇ ਅੰਦੋਲਨ ਦੇ ਵਿੱਚੋਂ ਕੀ ਸਿੱਖਿਆ? ਤੇ ਯਾਰ ਪਿਛਲੇ ਕੋਈ 40 ਸਾਲ ਦੇ ਲੱਗੇ ਹੋਏ ਸਿੱਖਣ ਨੂੰ ਤਾਂ ਸਾਰਾ ਕੁਝ ਸਿੱਖਦੇ। ਇਹ 'ਚ ਥੋੜਾ ਜਿਹਾ ਜਿਹੜਾ ਵੱਡਾ ਅੰਦੋਲਨ ਸੀ ਉਹ ਪਿਛਲੇ ਹੀ ਹੋਇਆ ਨਾ, ਇਹ 'ਚੋਂ ਏਕਤਾ ਸਿੱਖੀ ਹੈ, ਫਿਰ ਕਰੀ ਤਾਂ ਹੈ ਨਹੀਂ। ਇਹ 'ਚੋਂ ਗੱਲਬਾਤ ਸਿੱਖੀ ਹੈ। ਡੱਲਿਆ ਨਹੀਂ ਕਰਦਾ, ਅੱਜ ਤੱਕ ਕਰਨ ਨੂੰ ਤਿਆਰ ਹਾਂ, ਇਹ ਤਾਂ ਤਿਆਰ ਹੋ ਬਿਲਕੁਲ 100%। ਮੈਂ ਇਕੱਲਾ ਨਹੀਂ, ਮੈਂ ਸਾਰੇ ਸਾਡੇ ਮੋਰਚੇ ਦੀ ਜ਼ਿੰਮੇਵਾਰੀ ਲੈਂਦਾ। ਹਾਂ SSM ਦੀ ਜਾਂ SKM ਦੀ? ਪੰਜਾਬ ਦੀਆਂ ਜਥੇਬੰਦੀਆਂ ਦੀ। ਪੰਜਾਬ ਦੇ ਵਿੱਚ ਵੀ ਹੁਣ 2 ਮੋਰਚੇ ਬਣੇ ਨੇ, SSM ਆ ਸਾਡਾ ਸਮਾਜ ਮੋਰਚਾ। ਸਾਡੇ ਵਾਲੂ ਸਿਆਸੀ ਕਹਦੇ ਯਾਰ, ਤੂੰ ਜਿਵੇਂ ਡੱਲੇ ਵਾਲ ਕਹਿੰਦਾ ਹੁੰਦਾ ਹੈ। ਹਾਂ ਕੀ SKM ਕਹਦੇ, ਕੁਛ ਵੀ ਕਹਦੇ, ਮੈਂ ਤਿਆਰ ਹਾਂ ਕੱਲ ਸਾਰਿਆਂ ਦੀ ਜ਼ਿੰਮੇਵਾਰੀ ਲੈਣਾ। ਤੂੰ ਐਂ ਕਰ ਡੱਲੇ ਨਾਲ ਮੇਰੀ ਇੰਟਰਵਿਊ ਲੱਗਿਆ ਸਾਡੀ, ਮੈਂ ਸਾਡੀ ਕਮੇਟੀ ਨੂੰ ਕਰਕੇ ਵੀ ਗੱਲ ਕਰਨ ਦੋ। ਤੁਸੀਂ ਫੋਨ ਲਾ ਲਓ ਨਾ, ਫਿਰ ਚੱਲਦੀ ਇੰਟਰਵਿਊ। ਕਿਹਨੂੰ? ਡੱਲੇਵਾਲ ਸਾਹਿਬ। ਨਹੀਂ ਮੈਂ ਪਤਾ ਤਾਂ ਲੱਗੇ ਨਾ ਕਰ ਰਹੇ ਹੋ। ਕੋਈ ਜਰਨਲ ਲੜਾਈ ਲੜਦਾ ਹੋਵੇ ਉਹਨੂੰ ਲੜਦੇ ਨੂੰ ਛੇੜਨਾ ਚਾਹੀਦਾ। ਮਤਲਬ ਲਾ ਲਓ ਨਾ, ਅਸੀਂ ਵੀ ਮੰਨ ਜਾਾਂਗੇ ਵੀ ਡੱਲੇਵਾਲ ਸਾਹਿਬ ਨਾਲ ਤੁਸੀਂ ਏਕਤਾ ਕਰ। ਮੇਰੀ ਗੱਲ ਸਾਹਿਬ ਸੁਣੋ, ਜਦੋਂ ਜਰਨਲ ਲੜਾਈ ਲੜਦਾ ਹੁੰਦਾ ਉਹਨੂੰ ਨਹੀਂ ਬੜਾ ਛੇੜਨਾ ਤਾਂ ਬੁਲਾਈਦਾ ਹੁੰਦਾ, ਬਹੁਤ ਉਲਝ ਜਾਂਦਾ। ਉਹਨੂੰ ਪਤਾ ਉਹਦੀ ਜਾਨ ਨੂੰ ਕੀ ਬਣੀ ਹੁੰਦੀ ਹੈ। ਜਿਹੜਾ ਬੰਦਾ ਆਗੂ ਹੁੰਦਾ ਉਹ ਤਾਂ ਲੋਗੋਂ ਆਇਆ ਕਰਤਾ ਬਾਹ ਕਰਤਾ, ਆਗੂ ਦੀ ਪਤਾ ਜਾਨ ਨੂੰ ਬਣੀ ਹੁੰਦੀ ਹੈ ਵੀ ਇੱਥੇ ਕੋਈ ਘਟਨਾ ਵਾਪਰ ਜਾਣ। ਮੈਂ ਨਹੀਂ ਕਹਿੰਦਾ ਵੀ ਡੱਲੇ ਨੂੰ ਨਹੀਂ ਚਿੰਤਾ ਗੱਲ ਹੋਈ ਆ ਉਦੋਂ ਦੀ, ਕਦੇ ਫੋਨ ਤੇ ਗੱਲ ਹੋਈ ਆ ਵੀ ਭਾਈ ਆਹ ਨੁਕਸਾਨ ਹੋ ਰਿਹਾ ਤੁਹਾਡਾ? ਤੁਹਾਡੇ ਰਾਹੀਂ ਹੁੰਦੀ ਇੱਕ ਦੋ, ਉਹਨੂੰ ਮੈਂ ਕਹਿੰਦਾ ਨਾ ਮੈਨੂੰ ਕਹਿ ਦਿੰਦਾ ਬਸ। ਨਹੀਂ ਉਦਾਂ ਸਿੱਧੀ ਗੱਲ ਨਹੀਂ ਹੋਈ ਫੋਨ ਤੇ? ਸਿੱਧੀ ਨਹੀਂ ਮੇਰੇ ਨਾਲ, ਜਗਿੰਦਰ ਨਾਲ ਤਾਂ ਹੁੰਦੀ ਰਹਿੰਦੀ ਹੈ। ਚਾਹੁੰਦੇ ਹੋ? ਕਿਵੇਂ ਚਾਹੁੰਦੇ ਹੋ ਤੁਸੀਂ ਗੱਲ ਕਰਨੀ? ਨਹੀਂ ਮੈਂ ਹਜੇ ਨਹੀਂ। ਅਸੀਂ ਲਾ ਕੇ ਦਈਏ ਫੋਨ? ਨਹੀਂ ਮੈਂ ਹਜੇ ਮੈਂ ਨਾ, ਫਿਰ ਮੈਂ 6 ਮੈਂਬਰੀ ਕਮੇਟੀ ਤੋਂ ਬਾਗੀ ਨਾ ਹੋ ਸਕਦਾ। 6 ਮੈਂਬਰੀ ਕਮੇਟੀ ਨਾਲੇ ਕਹਿੰਦੇ ਏਕਤਾ ਕਰਨੀ, ਨਹੀਂ ਮੈਂ 6 ਮੈਂਬਰੀ ਕਮੇਟੀ ਕਰੂ। ਕਾਹਦੇ ਵਾਸਤੇ ਚੁਣਦੇ ਨੇ ਆਗੂ ਆਪਾਂ? ਮੇਰੀ ਗੱਲ 6 ਮੈਂਬਰੀ ਕਮੇਟੀ ਕਹਿੰਦੇ ਹਾਂ ਤੈਂ ਕਿਉਂ ਕਰਿਆ? ਤੈਨੂੰ ਤਾਂ ਸਾਡੇ ਮੋਰਚਾ ਪਤਾ ਵੀ ਫਿਰ ਸਜ਼ਾ ਵੀ ਮਿਲਦੀ ਹੈ ਬੰਦੇ ਨੂੰ ਜੇ ਕੋਈ ਗਲਤ ਕੰਮ ਕਰ ਜੇ। ਉਹ ਤੂੰ 6 ਮੈਂਬਰੀ ਕਮੇਟੀ ਕਿਉਂ ਬਣਾਈ? ਤੂੰ ਆਪ ਸਿੱਧੀ ਗੱਲ ਲੱਗਿਆ ਕਰਨ। 6 ਮੈਂਬਰੀ ਫੋਨ ਕਰੇ, 6 ਮੈਂਬਰੀ ਉਹਦੇ ਕੋਲੇ ਜਾਵੇ, ਡੱਲਿਆ ਦੀ ਕਮੇਟੀ ਫੋਨ ਕਰੇ ਉਹਨਾਂ ਦੇ ਕੋਲੇ ਜਾਵੇ। ਮੈਂ ਸਿੱਧਾ ਨਹੀਂ ਕਰਦਾ। ਲੋਕ ਵੱਡੇ ਜਾਂ ਕਮੇਟੀ? ਲੋਕ ਵੱਡੇ। ਲੋਕ ਤਾਂ ਚਾਹੁੰਦੇ ਨੇ ਵੀ ਰੁਲਦੂ ਸਿੰਘ ਮਾਨਸਾ ਵੀ ਧਰਨੇ ਦੇ ਵਿੱਚ ਆਵੇ। ਆਹੋ ਠੀਕ ਹੈ, ਚੰਗੀ ਗੱਲ ਹੈ। ਜਿਹੜਾ ਦਿਲੋਂ ਬੰਦਾ ਕੋਈ ਗੱਲ ਇਹ ਕਹਿੰਦਾ ਵੀ ਆਉਣਾ ਚਾਹੀਦਾ, ਅੱਛੀ ਬਾਤ ਹੈ। ਪਰ ਇੱਕ ਪਾਸੇ ਤਾਂ ਸਾਨੂੰ ਕਹਿੰਦੇ ਨੇ ਇਹ ਕਮਜ਼ੋਰ ਨੇ, ਇਹ ਲੜ ਨਹੀਂ ਸਕਦੇ, ਉਹੀ ਮਤਲਬ ਆਪਦੀਆਂ ਇੰਟਰਵਿਊਆਂ ਪਾਉਂਦੇ ਨੇ, ਉਹ ਨਕੰਮੇ ਨੇ, ਉਹ ਡਰਦੇ ਨੇ। ਇੱਕ ਪਾਸੇ ਕਹਿੰਦੇ ਤੁਸੀਂ ਜਾਂਦੇ ਕਿਉਂ ਨਹੀਂ? ਹੁਣ ਜਦੋਂ ਅਸੀਂ ਡਰਦੇ ਹਾਂ, ਅਸੀਂ ਨਕੰਮੇ ਹਾਂ, ਫਿਰ ਸਾਨੂੰ ਉੱਥੇ ਜਾਣ ਬਾਰੇ ਕਹਿਣ ਦੀ ਕੀ ਲੋੜ ਹੈ? ਨਾ ਜ਼ਿੰਦਗੀ ਵੀ ਡਰੇ। ਉਹ ਤਾਂ ਲੋਕ ਕਹਿੰਦੇ ਨੇ ਨਾ, ਜਿਹੜੇ ਅੰਦੋਲਨ ਨੂੰ ਖਰਾਬ ਕਰਨਾ ਚਾਹੁੰਦੇ ਨੇ, ਉਹ ਸਾਰੇ ਲੋਕ ਨਹੀਂ, ਜਿਹੜੇ ਸ਼ਰਾਰਤੀ ਖਰਾਬ। ਧੰਨ ਹੈ ਵੀ ਜਿਹੜੀ ਲੀਡਰਸ਼ਿਪ ਉਹ ਉੱਥੋਂ ਕੱਢ ਲਈ। ਕਰੋ ਸਵਾਲ ਕੀ ਹੋ ਜਾਂਦਾ ਫਿਰ? ਹੈ ਕਰੋ ਸਵਾਲ ਕੀ ਹੋ ਜਾਂਦਾ ਫਿਰ? ਕਿਵੇਂ ਤੁਸੀਂ ਕਹਿੰਦੇ ਹੋ ਧੰਨ ਨਾਲ ਲੀਡਰਸ਼ਿਪ ਉੱਥੋਂ ਕੱਢ ਲਈ? ਹਾਂ ਸਭ ਦੇ ਸਿਆਣਪ ਨਾਲ। ਨੁਕਸਾਨ ਫਾਇਦਾ ਵੱਧ ਕਰਿਆ, ਨੁਕਸਾਨ ਘੱਟ ਹੋਣ ਦਿੱਤਾ। 700 ਬੰਦਾ ਉੱਥੇ ਅੰਦੋਲਨ ਦੀ ਭੇਟ ਚੜ ਗਿਆ। ਚਲੋ ਉਹ ਮੇਰਾ ਖਿਆਲ ਹੈ ਉਹ 2 3 4 ਪਿੰਡ ਦੀ, 4 ਪਿੰਡ ਦੀ। ਉੱਥੇ 4 ਪਿੰਡਾਂ ਦਾ
12 ਮਹੀਨੇ 13 ਦਿਨਾਂ 'ਚ 750 ਬੁੱਢੇ ਨੌਜਵਾਨ ਇਸਤਰੀਆਂ ਕੋਈ ਛੋਟੀ ਉਮਰ ਦਾ ਸ਼ਹੀਦ ਹੋ ਗਏ। ਮਿਲੇ ਉਹਨਾਂ ਮੇਰੀ ਗੱਲ ਸੁਣ ਲੈ, ਜਿਹੜੀ ਮੈਂ ਤੈਨੂੰ ਸਵਾਲ ਦਾ ਜਵਾਬ ਤੇ ਢਿੱਲੋਂ ਸਾਹਿਬ, 4 ਪਿੰਡਾਂ 'ਚ 12 ਮਹੀਨੇ ਮਿਲ ਕੇ ਮੌਤਾਂ ਗਿਣਨੀ ਕਿੰਨੀਆਂ ਹੋਣਗੀਆਂ ਪਿੰਡ 'ਚ? ਮਿਲੇ ਉਹਨਾਂ ਖੜੀ ਮੇਰੀ ਜਿਹੜੀ ਗੱਲ ਮੈਂ ਇਹੀ ਪੁੱਛ ਰਿਹਾ ਵੀ ਉਹਨਾਂ ਪਰਿਵਾਰਾਂ ਨੂੰ ਮਿਲੇ ਹੋ ਬਾਅਦ ਚੋਂ ਅੰਦੋਲਨ 2.5 ਸਾਲ ਨਹੀਂ, ਉਹ ਸਾਰ ਨਹੀਂ ਮਿਲ ਜਾ। ਜਿਵੇਂ ਕੋਈ ਮੇਰੀ ਜਥੇਬੰਦੀ ਦੇ ਜਿੰਨੇ ਹੈਗੇ ਨੇ ਉਹਨਾਂ ਨੂੰ ਮੈਂ ਮਿਲਦਾ, ਜਿਹੜੀ ਜਥੇਬੰਦੀ ਜੁੜੇ ਨੇ, ਜਿਹੜੇ ਨਹੀਂ ਨਾਲ ਜੁੜੇ ਤਾਂ ਜਿਹੜੇ ਲਵੇ ਹੁੰਦੇ ਉਹ ਜਾ ਕੇ ਉਹਨਾਂ ਨੂੰ ਮਿਲਦੇ। ਮੇਰਾ ਖਿਆਲ ਉਹ ਪਿੰਡਾਂ 'ਚ ਕਿਹੜਾ ਉਦੋਂ ਮੌਤਾਂ ਨਹੀਂ ਹੋਈਆਂ 4 ਪਿੰਡਾਂ 'ਚ, ਮੇਰਾ ਖਿਆਲ ਉਦੋਂ ਉੱਥੇ ਤਾਂ 7 ਪਿੰਡਾਂ 'ਚ ਉਦੋਂ 14 ਹੋ ਗਈਆਂ। ਇਹ ਮੌਤ ਤਾਂ ਆਉਣੀ ਹੀ ਆਉਣੀ ਹੈ, ਚਾਹੇ ਅਸੀਂ ਲੜਾਈ ਜਾਂ ਚਾਹੇ ਕਾਸੇ 'ਚ। ਜ਼ਿਆਦਾ ਨੁਕਸਾਨ ਕਦੋਂ ਹੁੰਦਾ ਹੈਗਾ ਵੀ ਕੋਈ ਅਸੀਂ ਲੜਾਈ ਜ਼ਿਆਦਾ ਤਿੱਖੀ ਕਰ ਬੈਠੇ, ਜਿਵੇਂ ਸਾਡਾ ਹੁਣ ਇੱਕ ਨੌਜਵਾਨ ਸ਼ਹੀਦ ਹੋਇਆ, ਠੀਕ ਹੈ ਨਾ ਗੱਲ, ਵੀ ਉਦੋਂ ਸਾਨੂੰ ਬਚ ਕੇ ਚੱਲਣ ਦੀ ਲੋੜ ਹੈ, ਉਹਨੂੰ ਬਚਾ ਕੇ ਰੱਖਣ ਦੀ। 26 ਜਨਵਰੀ ਨੂੰ ਵੀ ਹੋਇਆ ਸੀ ਨਵਰੀਤ ਸ਼ਹੀਦ। ਹਾਂ, ਉਹ ਵੀ ਗੋਲੀ ਲੱਗੀ ਸੀ। ਮਤਲਬ ਜਿਹੜੇ ਨੇ ਉਦੋਂ ਸ਼ਰਾਰਤ ਕੀਤੀ, ਰੌਲਾ ਪਾਇਆ। ਸ਼ਰਾਰਤ ਦਾ ਕਿਸਾਨ ਆਗੂ ਹੀ ਕਰਦੇ ਨਾ ਸਟੇਜਾਂ ਦੇ ਉੱਪਰੋਂ ਭਾਸ਼ਣ ਦਿੰਦੇ ਰਹੇ ਕਿਸਾਨ। ਅੱਜ ਵੀ ਉਹ ਭਾਸ਼ਣ ਉਵੇਂ ਜ਼ਿਕਰੀ ਪਏ ਨੇ ਕਿ ਅਸੀਂ ਹਿੱਕ ਤੇ ਨੱਚਣਾ ਚੜ ਕੇ ਅਸੀਂ ਦੱਸਣਾ ਦਿੱਲੀ ਨੂੰ ਵੀ ਅਸੀਂ ਪੰਜਾਬ ਤੋਂ ਆਏ ਆ। ਇੱਕ ਟਰੈਕਟਰ ਦੇ ਮਗਰ 2-2 ਟਰੈਕਟਰ ਪਾ ਕੇ ਲਾਓ, ਕਿਹਾ ਨਹੀਂ ਇਹ? ਬਿਲਕੁਲ ਲਈ ਦੋ ਲਗਾਈ ਤੀ, ਇੱਕ ਚ ਲੱਕੜ ਤੰਬੜਤੀ, ਰਾਸਣ ਤੀ 5 ਮਹੀਨੇ। ਨਹੀਂ, ਉਸ ਤੋਂ ਬਾਅਦ ਜੋ ਕਿਹਾ ਵੀ 26 ਵੀ ਜਿਵੇਂ ਤੁਸੀਂ ਪਹਿਲਾਂ ਆਏ ਸੀ ਇੱਕ ਟਰੈਕਟਰ ਮਗਰ 2 ਟਰਾਲੀਆਂ ਪਾ ਕੇ ਉਵੇਂ ਟਰੈਕਟਰ ਲੈ ਕੇ ਆਓ। ਅਸੀਂ ਕੁਛ ਕਹਿਤਾ ਸਟੇਜਾਂ ਤੋਂ, ਜਦੋਂ ਅਸੀਂ ਰੋਕਤਾ ਸੀ ਰੁਕ ਜਾਣਾ ਸੀ ਵੀ ਜਾਣਾ ਨਹੀਂ, ਵੀ ਅਸੀਂ ਤਾਂ ਚਲ ਕੁਛ ਵੀ ਕਹਿਤਾ, ਲੀਡਰ ਨਾਲ ਕਰਤਾ ਯਾਰ, ਮੁੱਕ ਗਿਆ ਫੈਸਲਾ। ਮੈਂ ਕਹਿੰਦਾ ਡੱਲੇਵਾਲ ਸਾਹਿਬ ਗਏ, ਡੱਲੇਵਾਲ ਸਾਹਿਬ ਸਾਰਾ ਜ਼ੋਰ ਲਾ ਰਹੇ ਵੀ ਮੇਰੀ ਸਹੁੰ ਖਾਓ ਗਾਹ ਨਹੀਂ ਜਾਣਾ। ਸਿਆਣ ਪਹਿਲੇ ਲੀਡਰ ਸੀ, ਮੰਨੀ, ਉਹ ਕਹਿੰਦਾ ਮੇਰੀ ਸਹੁੰ ਖਾਓ ਗਾਹ ਨਹੀਂ ਜਾਣਾ, ਮੈਂ ਤੁਸੀਂ ਗਾਹ ਨਹੀਂ ਜਾਣਾ। ਫਿਰ ਤਾਂ ਮਗਰਲੇ ਪਾਸੇ ਰਹੋ ਲੀਡਰ ਦੇ। ਜੇ ਮਤਲਬ ਉਹ ਲੀਡਰ ਹਜੇ ਪਿੱਛੇ ਖੜੇ ਨੇ ਤੇ 4 ਘੰਟੇ 8 ਘੰਟੇ ਪਹਿਲਾਂ ਪਹੁੰਚ ਜਾਂਦੇ ਨੇ ਬੰਦੇ, ਮਤਲਬ ਉਹਦਾ ਕਾਰਨ ਕੀ ਹੈ? ਮੈਂ ਕਹਿੰਦਾ ਚਾਹੇ ਜਜ਼ਬਾਤ ਨੇ ਸਾਡੇ ਨੌਜਵਾਨਾਂ ਦੇ, ਪਰ ਲੀਡਰ ਦੀ ਮੰਨ ਕੇ ਤਾਂ ਜਾਣ। ਜਿਹੜੀ ਲੀਡਰ ਕੁਛ ਕਹਿੰਦਾ, ਲੀਡਰ ਕਹਿੰਦਾ ਤੁਸੀਂ ਮੇਰੀ ਸਹੁੰ ਖਾਓ, ਹੋਰ ਲੀਡਰ ਕੀ ਕਹਿ ਸਕਦਾ ਹੈਗਾ? ਪਰ ਫਿਰ ਮੋਰਚਾ ਵੇਚ ਕੇ ਆਏ ਹੋ। ਕਿਉਂ ਵੇਚ ਕੇ ਆਏ? ਮੈਂ ਤਾਂ ਮੰਗਾ ਜਿੱਤ ਕੇ। ਜਿਹੜੀਆਂ ਗੱਲਾਂ ਆਈਆਂ ਸਾਹਮਣੇ ਕਿ ਇੱਕ ਪੈਗ ਵੀ ਖੜਕਦੇ ਰਹੇ ਨੇ ਉੱਥੇ, 3000 ਕਰੋੜ ਚ ਮੋਰਚਾ ਵੀ ਵੇਚਤਾ, ਇਹ ਗੱਲ ਕਿਹਨੇ ਕਹੀ? 3000 ਕਰੋੜ ਸਾਨੂੰ ਤਾਂ ਨਹੀਂ ਪਤਾ, ਅਸੀਂ ਤਾਂ ਗੱਲਾਂ ਸੁਣਦੇ ਹਾਂ, ਸਾਨੂੰ ਤਾਂ ਨਹੀਂ ਪਤਾ ਕਿਹਨੇ ਕਹੀ। ਢਿੱਲੋਂ ਮੁਕਰਨਾ ਗੱਲ ਅੰਮ੍ਰਿਤਧਾਰੀ ਬੰਦਿਆਂ ਤੋਂ ਮੇਰਾ ਖਿਆਲ ਹੈ। ਕਿਸੇ ਤੂੰ ਨਸ਼ੇ ਦੀ ਨਹੀਂ ਲੱਗਦਾ, ਚਾਹ ਤੱਕ ਨਹੀਂ ਪੀਂਦਾ, ਮੈਨੂੰ ਇੰਨਾ ਵੀ ਪਤਾ ਹੈਗਾ, ਠੀਕ ਹੈ। ਪਰ ਕੀ ਨੇ ਕਹੀ ਤੈਨੂੰ ਕਹਿਣੀ ਬੁਆ ਪ੍ਰੈਸ ਮੋਰੇ ਇੱਥੇ ਗੱਲ ਹੋ ਵੀ ਕੀ ਨੇ ਕਹੀ 3000 ਕਰੋੜ? ਨਹੀਂ ਮੈਂ ਖੜ ਰਿਹਾ, ਮੇਰੀ ਗੱਲ ਸੁਣੋ, ਤੈਨੂੰ ਮੇਰੀ ਨਹੀਂ ਗੱਲ ਛੱਡ, ਅਸੀਂ ਤਾਂ ਤੁਹਾਨੂੰ ਪੁੱਛ ਰਹੇ ਹਾਂ ਵੀ ਕੀ ਮੋਰਚਾ ਵੇਚ ਕੇ ਆਏ ਹੋ? ਅਸੀਂ ਤਾਂ ਸਵਾਲ ਕਰਿਆ, ਤੁਸੀਂ ਆਪ ਹੀ ਕਹਿ ਰਹੇ ਹੋ ਜਿਹੜਾ ਮਰਜ਼ੀ ਸਵਾਲ ਕਰੋ। ਮੈਂ ਕਹਿਤਾ ਵੀ ਨਹੀਂ ਅਸੀਂ ਵੇਚ ਕੇ, ਤੁਸੀਂ ਕਿਹਾ ਵੀ ਜਿਹੜੇ ਪੈਗ ਖੜਕਣ ਦੀ ਗੱਲ ਕਰਦੇ, ਜਿਹੜੀ ਪੈਗ ਦੀ, ਮੇਰੀ ਗੱਲ ਤਾਂ ਸੁਣੋ, ਜਿਹੜੀ ਪੈਗ ਦੀ ਗੱਲ ਚੱਲੀ ਤੇ ਮੈਨੂੰ ਗਾਹਾਂ ਨਹੀਂ ਖੜ ਜਾ। ਪਹਿਲਾਂ ਇਸੇ ਗੱਲ ਤੇ ਆ ਜਾ ਢਿੱਲੋਂ ਵੀ ਤੁਸੀਂ ਕਿਹਾ ਵੀ ਲੋਕ ਕਹਿੰਦੇ ਨੇ 3000 ਕਰੋੜ ਰੁਪਏ। ਨਹੀਂ, ਲੋਕ ਨਹੀਂ, ਤੁਹਾਡੇ ਆਗੂ ਹੀ ਕਹਿੰਦੇ ਨੇ। ਕਿਹੜਾ ਨਾਂ ਲਈ ਮਾੜਾ ਨਾਂ ਲੈ ਦੇ। ਨਹੀਂ, ਅਸੀਂ ਕਿਉਂ ਨਾਂ ਲਈਏ? ਤੁਹਾਨੂੰ ਵੀ ਤੁਹਾਨੂੰ ਪਤਾ ਨਹੀਂ ਵੀ ਕਿਹੜੇ ਆਗੂ ਨੇ। ਫਿਰ ਮੈਂ ਤਾਂ ਸਾਡੇ ਨੇ ਕਿਸੇ ਨੇ ਕਿਹਾ ਨਹੀਂ। ਮੈਂ ਫਿਰ ਜਿਹੜਾ ਪੈਗ ਦੀ ਗੱਲ ਚੱਲਦੀ ਆ ਵੀ ਪੈਗ ਖੜਕਦੇ ਰਹੇ ਨੇ, ਉਹ ਗੱਲ ਦੱਸੋ ਕਿੰਨੀ ਕੁ ਜਾਇਜ਼ ਆ? ਤੁਸੀਂ ਮਗਰਲੀ ਗੱਲ ਤੋਂ ਕੋਈ ਭੱਜ, ਮੈਂ ਤਾਂ ਤੁਸੀਂ ਦੱਸੋ ਵੀ 3000 ਕਰੋੜ ਰੁਪਇਆ ਕਿਹੜੇ ਨੇ ਕਿਹਾ? ਬਸ ਕਿਹੜਾ ਕਹਿੰਦੇ ਢਿੱਲੋਂ ਲੱਜਤ ਆ ਜੂ ਗੱਲ ਦੀ। ਨਹੀਂ, ਅਸੀਂ ਕਿਉਂ ਕਹੀਏ ਤੁਹਾਡੇ ਆਗੂ? ਫਿਰ ਕਿਸੇ ਨੇ ਕਹੀ ਨਹੀਂ, ਤੁਸੀਂ ਕਹੀ ਨਹੀਂ ਕਿਸੇ ਨੇ ਵੀ 3000 ਕਰੋੜ ਵਾਲੀ ਗੱਲ ਨੂੰ ਛੱਡ ਕੇ ਜੇਕਰ ਤੁਸੀਂ ਗੱਲ ਕਰਦੇ ਹੋ ਜਿਹੜੀ ਪੈਗ ਵਾਲੀ ਗੱਲ ਆ, ਉਹ ਵੀ ਤਾਂ ਹੋਈ ਆ। ਨਹੀਂ, ਮੇਰੀ ਗੱਲ ਫਿਰ ਤਾਂ ਮੈਂ ਤਾਂ ਕਹਿੰਦਾ ਕਿਸੇ ਨੇ ਕਹੀ ਨਹੀਂ, ਚਿੱਠੀਆਂ ਵੀ ਵਾਇਰਲ ਹੋਈਆਂ, ਕਿਸੇ ਨੇ ਕਹੀ ਨਹੀਂ। ਮੈਂ ਤੂੰ ਜਦੋਂ ਜਾਂ ਤਾਂ ਉਹਦਾ ਨਾਂ ਲੈ ਦੇ ਫਿਰ ਮੈਂ ਮੰਨ ਜੂ, ਠੀਕ ਹੈ ਨਾ ਗੱਲ। ਹੁਣ ਆ ਗਈ ਗਾਹਾਂ ਪੈਗ ਦੀ ਗੱਲ, ਆ ਗਈ ਸਰ ਐਦੂ ਮੂਰਖਤਾਈ ਕੀ ਹੋਊਗੀ? ਮੰਤਰੀ ਦੀ ਘਰ ਵਾਲੀ ਮਤਲਬ ਉਹ ਕਰ ਦੂਗੀ, ਇਹ ਸਾਰੇ ਬੇਸਮਝੀ ਦੀਆਂ ਗੱਲਾਂ। ਚਿੱਠੀਆਂ ਵੀ ਵਾਇਰਲ ਹੋਈਆਂ ਨਾ, ਕੋਈ ਵਾਇਰਲ ਨਹੀਂ ਹੋਇਆ, ਕੁਛ ਨਹੀਂ ਹੋਇਆ। ਰਾਤ ਨੂੰ 12 ਵਜੇ ਮੀਟਿੰਗਾਂ ਹੁੰਦੀਆਂ ਰਹੀਆਂ। ਮੀਟਿੰਗਾਂ ਤਾਂ ਦਿਨੇ ਵੀ, ਰਾਤ ਨੂੰ ਸਾਡੀਆਂ ਆਪਦੀਆਂ ਮੀਟਿੰਗਾਂ ਹੁੰਦੀਆਂ ਦੀਆਂ, ਹੋਰ ਤਾਂ ਕਿਸੇ ਨਾਲ ਨਹੀਂ ਹੁੰਦੀਆਂ ਦੀਆਂ। ਮਤਲਬ ਆਪ ਅਸੀਂ ਕਰ ਲੈਂਦੀ, ਜਿਹੜੀਆਂ ਜਥੇਬੰਦੀ ਆਪ ਚ ਵਿਚਾਰ ਰੱਖਦੇ ਸੀ, ਰਾਤ ਨੂੰ ਵੀ ਕਰ ਲੈਂਦੇ, ਦਿਨੇ ਵੀ ਕਰ ਲੈਂਦੇ, ਉਹ ਦਿੱਕਤ ਨਹੀਂ। ਹੋਰ ਕੋਈ ਮੀਟਿੰਗਾਂ ਤਾਂ ਹੁਣ 12 ਦਿਨਾਂ ਹੋਈਆਂ ਨੇ। ਸ਼ਾਹ ਨਾਲ ਵੀ ਮੀਟਿੰਗ ਹੋਈ ਹੈ। ਇੱਕ ਨਾ ਤੁਸੀਂ ਮੇਰੀ ਗੱਲ ਭੱਜੋ, ਮੈਂ ਕਹਿਣਾ ਜੇ ਕਿਸੇ ਲੀਡਰ ਨੇ ਕੋਈ ਗੱਲਬਾਤ ਕਰ ਵੀ ਲਈ, ਰੂਦੂ ਨੂੰ ਭਾਵੇਂ ਨਾ ਪਤਾ ਹੋਈ ਗੱਲ ਦਾ, ਉਹ ਮਾੜੀ ਨਹੀਂ ਹੁੰਦੀ। ਉਹ ਕੋਈ ਪਾਪ ਕਰਨ ਨਹੀਂ ਗਿਆ, ਉਹ ਇੱਕ ਮੋਰਚੇ ਨੂੰ ਨਿਮੇੜਨ ਵਾਸਤੇ, ਜਿੱਤਣ ਵਾਸਤੇ ਪਾਕਿਸਤਾਨ ਦੀ ਤੇ ਭਾਰਤ ਦੀ ਜੰਗ ਲੱਗ ਗਈ। ਪਰ ਮੀਟਿੰਗਾਂ ਤਾਂ ਫੇਰ ਵੀ ਹੁੰਦੀਆਂ। ਕੋਈ ਕਹੇ ਤੁਸੀਂ ਮੀਟਿੰਗਾਂ ਕਿਉਂ ਕਰਦੇ ਹੋ, ਜੰਗ ਲੱਗੀ ਹੈ। ਜੰਗ ਨੂੰ ਮਿਟਾਉਣ ਵਾਸਤੇ ਮੀਟਿੰਗਾਂ ਹੁੰਦੀਆਂ। ਜੇ ਕਿਸੇ ਸਾਡੇ ਲੀਡਰ ਨੇ ਕੋਈ ਮਤਲਬ ਸਵਾਲ ਤਾਂ ਇਹ ਖੜਾ ਹੁੰਦਾ ਨਾ ਵੀ ਇਸ ਅੰਦੋਲਨ ਦੇ ਵਿੱਚ ਤੁਸੀਂ ਕਿਹਾ ਕਿ
ਬਹੁਤ ਫਰਕ ਆ ਦਿਨ ਰਾਤ ਦਾ ਫਰਕ ਕਹਿ ਰਹੇ ਹੋ। ਲੜਾਈ ਤਾਂ ਉਸੇ ਐਮਐਸਪੀ ਦੀ ਲੜ ਰਹੇ ਆ ਨਾ, ਲੜਾਈ ਤਾਂ ਉਸੇ ਜਿਹੜਾ ਤੁਸੀਂ ਕਹਿ ਰਹੇ ਹੋ ਬਿਜਲੀ ਐਕਟ ਦੀ ਲੜ ਰਹੇ ਆ ਨਾ। ਤੇ ਲੋ ਮੇਰੀ ਗੱਲ ਤਾਂ ਸੁਣੋ, ਮੰਗਾ ਤੁਸੀਂ ਕਿਹੜੀ ਲੜਾਈ ਤੇ ਮਹਾਪੰਚਾਇਤ ਕਰ ਰਹੇ ਹੋ? ਚਲੋ ਇਹ ਦੱਸ ਦਿਓ ਤੁਸੀਂ ਕਿਹੜੀ ਲੜਾਈ ਤੇ ਮਹਾਪੰਚਾਇਤ ਕਰ ਰਹੇ ਹੋ? ਉਹੀ ਮੰਗਾ ਜਿਹੜੀ ਸਾਮੀਆਂ, ਜਿੰਨੀਆਂ ਮੰਗਾ ਡੱਲੇਵਾਲ ਸਾਹਿਬ ਲੈ ਕੇ ਗਿਆ ਉਨੀਆਂ ਮੰਗਾ ਸਾਡੇ ਕੋਲ ਨੇ, ਉਹੀ ਸਾਮੀਆਂ। ਦੋ ਫਾੜ ਨਹੀਂ ਹੋ ਰਹੇ? ਕੌਣ ਕਰਦਾ ਦਫਾੜ? ਅਸੀਂ ਤਾਂ ਹੱਥ ਬੰਨ੍ਹਣ ਨੂੰ ਤਿਆਰ ਆ ਵੀ ਯਾਰ ਏਕਤਾ ਕਰ ਲਓ, ਆ ਜਾਓ ਮਤ ਏਕਤਾ ਕਰ ਲਈਏ। ਹੁਣ ਜਿਹੜੇ ਮੰਨ ਨਹੀਂ ਰਹੇ, ਜਿਹੜੇ ਹੱਥ ਖੜੇ ਕਰਾ ਰਹੇ ਨੇ ਰਾਜਨੀਤਿਕ ਲੋਕ, ਲਿਜਾਣੇ ਕਿ ਨਹੀਂ ਲਿਜਾਣੇ ਸਮਝ ਲੈ। ਜਿਹੜੇ 3-3 ਹਜ਼ਾਰ ਕਰੋੜ ਰੁਪਏ ਦਾ ਦੋਸ਼ ਲਾਉਂਦੇ ਨੇ, ਜਿਹੜੇ ਰਾਜੇਵਾਲ ਨੂੰ ਸਟੇਜ ਤੋਂ ਕਹਿੰਦੇ ਨੇ ਵੀ ਇਹ ਤਾਂ ਗਦਾਰ ਹੈ, ਐਸੇ ਸਟੇਜ ਤੋਂ ਜਿਹੜੀ ਚੱਲ ਰਹੀ ਉੱਥੇ ਸਮਝ ਲੈ। ਇੱਕ ਨੇ ਸਟੇਜ ਤੋਂ ਸੀਨੀਅਰ ਲੀਡਰ ਲੀਡਰ ਨੇ ਬੋਲਿਆ ਟਕੈਤ ਤਾਂ ਅੰਦੋਲਨ ਨੂੰ ਵੇਚ ਦਿੰਦਾ ਹੈ। ਕਿਹੜਾ ਅੰਦੋਲਨ ਵੇਚਤਾ ਟਕੈਤ ਨੇ? ਕਿਹੜੀ ਰਾਜੇਵਾਲ ਨੇ ਗਦਾਰੀ ਕਰ ਲਈ? ਮਤਲਬ ਮੈਂ ਪੁੱਛਣਾ ਚਾਹੁੰਦਾ ਉਹਨਾਂ ਨੂੰ, ਸਾਰੀ ਜ਼ਿੰਦਗੀ ਲਾਈ ਆ ਉਹਨਾਂ ਨੇ ਮਤਲਬ ਅੰਦੋਲਨ ਦੇ ਵਿੱਚ। ਫਿਰ ਉਦੋਂ ਨੌਜਵਾਨਾਂ ਨੇ ਕਿਹੜੀ ਗਦਾਰੀ ਕਰ ਲਈ ਸੀ ਜਦੋਂ ਤੁਸੀਂ ਸਟੇਜ ਤੋਂ ਕਿਹਾ? ਨੌਜਵਾਨਾਂ ਨੂੰ ਨਹੀਂ ਕਿਹਾ, 3-4 ਬੰਦਿਆਂ ਨੂੰ ਕਿਹਾ, 3-4 ਬੰਦਿਆਂ ਨੂੰ ਕਿਹਾ। 27 ਜਨਵਰੀ 2021 ਨਹੀਂ ਖੜੇ ਢਿੱਲੋਂ ਸਾਹਿਬ, ਕਿਹੜੇ ਬੰਦਿਆਂ ਨੂੰ ਕਿਹਾ? ਗੱਲ ਮੇਰੇ ਕਿਉਂ ਨਾ ਮੈਂ ਨਾ ਦੁਬਾਰੇ ਬਦਲ ਕੇ ਮੈਂ ਕਿਉਂ ਛੇੜਾਂ? ਅਸੀਂ ਕੁਝ ਬੰਦਿਆਂ ਨੂੰ ਕਿਹਾ, ਗਿਣਤੀ ਦੇ ਬੰਦਿਆਂ ਨੂੰ ਜਿਹੜਿਆਂ ਨੇ ਗਵਾਹੀ ਕਰੀ, ਉਦੋਂ ਦੂਜੇ ਨੂੰ ਕਿਸੇ ਨੂੰ ਕੁਝ। ਉਹਨਾਂ ਨੇ ਗਦਾਰੀ ਕਿਹੜੀ ਕਰੀ ਸੀ? ਚਲੋ ਮੈਂ ਬਸ ਜਿਹੜੀ ਮੈਂ ਗੱਲ ਜਨਵਰੀ 2021 ਦੀ ਗੱਲ ਯਾਦ ਆ? ਹਾਂ, ਜਦੋਂ ਪੰਨੂ ਪੰਧੇਰ ਦੀ ਸਟੇਜ ਤੇ ਗੋਲੇ ਸੁੱਟੇ ਜਾ ਰਹੇ ਸੀ, ਬੀਬੀਆਂ ਨੂੰ ਚੁੱਕਿਆ ਜਾ ਰਿਹਾ ਸੀ, ਰਣਜੀਤ ਸਿੰਘ ਦੇ ਕੇਸ ਖਿੱਚੇ ਜਾ ਰਹੇ ਸੀ, ਯਾਦ ਆ ਉਹ ਸਾਰਾ? ਯਾਦ ਆ। ਉਦੋਂ ਕਿਉਂ ਨਹੀਂ ਏਕਤਾ ਦੀ ਗੱਲ ਹੋਈ? 20 ਦਿਨ ਮਗਰੋਂ ਜਾਂਦਾ ਪੰਧੇਰ ਸਾਥੋਂ, ਸਾਨੂੰ ਤਾਂ ਉੱਥੇ ਰੋਕ ਲਿਆ। ਢਿੱਲੋਂ ਸਾਹਿਬ ਆਪ ਹੀ ਜਵਾਬ ਦੇ ਪੰਧੇਰ ਨੂੰ ਸਾਥੋਂ ਮੂਹਰੇ ਕਿਵੇਂ ਬਹਾਤਾ ਜਾ ਗਾਹਾਂ ਗੱਲ ਤਾਂ ਫੇਰ ਕਰ ਲਾਂਗੇ ਆਪਾਂ। ਬਸ ਜਿਵੇਂ ਗਰਾਹਾਂ ਮਗਰ ਰੋਕਿਆ ਸੀ, ਪੰਧੇਰ ਨੂੰ ਸਾਡੇ ਮਗਰਲੇ ਪਾਸੇ ਕਿਉਂ ਨਾ ਰੋਕਿਆ? ਪ੍ਰਸ਼ਾਸਨ ਨੇ, ਸਰਕਾਰ ਨੇ, ਕਿੱਥੇ ਗੜਬੜਾ? ਤੁਸੀਂ ਕੀ ਮੰਨਦੇ? ਮੈਂ ਕਾਨੂੰਨ ਕੁਛ ਕਹਿਣ ਦੀ ਲੋੜ ਨਹੀਂ। ਇਸੇ ਕਰਕੇ ਤੁਹਾਡੇ ਕੋਲ ਆਏ ਨਾ ਇਹ ਗੱਲਾਂ ਦੇ ਜਵਾਬ। ਤੁਸੀਂ ਕੀ ਮੰਨਦੇ ਹੋ? ਮੈਂ ਤੁਹਾਨੂੰ ਪੁੱਛਣਾ ਚਾਹਣਾ, ਗਰਾਹਾਂ ਨੂੰ ਐਡੀ ਵੱਡੀ ਜਥੇਬੰਦੀ ਗਰਾਹਾਂ ਨੂੰ ਮਗਰ ਰੋਕ ਲਿਆ, ਸਾਡੀ ਸਟੇਜ ਤੇ ਕਰਾਉਣ ਨਹੀਂ ਦਿੱਤਾ, ਠੀਕ ਹੈ ਨਾ ਗੱਲ? ਰੋਕਿਆ ਕਿਹਨੇ ਆ? ਪ੍ਰਸ਼ਾਸਨ ਨੇ ਵੀ ਇਦੋਂ ਗਾਹਾਂ ਚੱਲ ਉਹਨਾਂ ਨੇ ਸਿਆਣ ਸੋਚ ਹੀ ਬੁੱਝ ਲਿਆ ਵੀ ਅਸੀਂ ਗਾਹਾਂ ਜਾਣਾ ਨਹੀਂ, ਮਗਰ ਬਹਿ ਗਏ ਸਾਥੋਂ, ਠੀਕ ਹੈ। ਇਹ ਸਾਥੋਂ ਮਗਰਲੇ ਪਾਸੇ ਕਿਉਂ ਨਾ ਬੈਠਾ ਗਾਹਾਂ? ਕਿਉਂਕਿ ਕਾਰਨ ਕੀ ਹੈ? ਇਸੇ ਕਰਕੇ ਤੁਹਾਡੇ ਕੋਲ ਆਏ ਅੱਜ ਵੀ ਤੁਸੀਂ ਜਵਾਬ ਇਹ ਤਾਂ ਫਿਰ ਪੰਧੇਰ ਹੀ ਦੱਸ ਸਕਦਾ ਵੀ ਉਹ ਕਿਉਂ ਗਾਹਾਂ ਕਿਵੇਂ ਵਗ ਗਿਆ। ਹੁਣ ਜਦੋਂ ਮੱਚਦੀ ਅੱਗ 'ਚ ਅਸੀਂ ਜਾਵਾਂਗੇ ਗਾਹਾਂ ਟੱਪ ਕੇ ਇੱਕ ਵੱਡੀ ਸਟੇਜ ਤੋਂ, ਫਿਰ ਤਾਂ ਹਮਲਾ ਵੀ ਹੋ ਸਕਦਾ ਹੈ। ਉਹਦੀ ਮਦਦ ਕਰਨਾ ਤਾਂ ਉਹ ਲਿਜਾਣ ਵਾਲੇ ਤੁਹਾਡਾ ਧਰਮ ਨਹੀਂ ਸੀ ਉਹਦੀ ਮਦਦ ਕਰਨਾ। ਕਰੀਏ ਬਾਕੀ ਬਸ ਥੋੜਾ ਜਿਹਾ ਇੱਕ ਬਚਤ ਰੱਖੀ ਸੀ ਵੀ ਉਹ 5-4 ਹਜ਼ਾਰ ਬੰਦਾ ਉਹ ਆ ਗਿਆ ਉਧਰੋਂ, 5000 ਸਾਡਾ ਮੁੰਡਾ ਵਗ ਜੇ, ਵੱਡਾ ਜਾਨੀ ਨੁਕਸਾਨ ਹੋ ਜੇ, ਵੀ ਤਰੀਕੇ ਨਾਲ ਰੋਕਿਆ ਜਾਵੇ ਉਹਨਾਂ ਨੂੰ। ਆਪ 'ਚ ਉਹ ਤਾਂ ਚਾਹੁੰਦੇ ਸੀ ਵੀ ਲੜਾਈ ਹੋ ਜੇ, ਸਾਡੇ RRS ਦੇ 5-7 ਬੰਦੇ ਮਾਰ ਦੇਣ, ਪੁਲਿਸ ਦੇ ਮਾਰ ਦੇਣ, ਉਦੋਂ ਬਾਅਦ ਅਸੀਂ ਮੋਰਚਾ ਚੁਕਾ ਦਈਏ। ਉਹੀ ਤਾਂ ਕਰਾਉਣਾ ਚਾਹੁੰਦੇ ਸੀਗੇ, ਉਹਨੂੰ ਅਸੀਂ ਰੋਕ ਲਿਆ। ਸਾਡੇ ਨੌਜਵਾਨ ਖੜ ਜਾਓ, ਵੀ ਸਿਆਣੇ ਬੰਦੇ ਜਾਣਗੇ, ਜਾ ਕੇ ਗੱਲ ਕਰਨਗੇ, ਤੁਸੀਂ ਨਹੀਂ ਜਾਣਾ ਕਿਸੇ ਨੇ, ਰੋਕਿਆ ਉਹਨੂੰ। ਜੇ ਕਿਤੇ ਅਸੀਂ ਉੱਥੇ ਸਟੇਜ ਤੇ ਖੁੱਲ੍ਹ ਦੇ ਦਿੰਦੇ, ਉੱਥੇ ਵੱਡਾ ਦਿਖਾਂਤ ਹੋ ਜਾਂਦਾ, ਮਤਲਬ ਸਾਰਾ ਅੰਦੋਲਨ ਉਹਦੀ ਪੱਟਿਆ ਜਾਂਦਾ। ਉਹ ਉਦੋਂ ਤਾਂ ਨਹੀਂ ਹੋਇਆ, ਜਾਂ ਇਹ ਮਗਰੋਂ ਹੈ ਨਾ, ਇਹ ਤਾਂ ਜਿਹੜਾ ਹਮਲਾ ਤਾਂ ਹਮ ਬਾਅਦ 'ਚ ਹੋਇਆ ਸੀਗਾ। ਜਿਹੜਾ 26 ਨੂੰ ਮਤਲਬ ਹੋਇਆ, ਉਹ ਕੁਛ ਸ਼ਰਾਰਤੀ ਅਨਸਰ ਲੱਗੇ ਹੋਏ ਤੇ ਮੂਹਰੇ ਉਹਨਾਂ ਨੇ ਕਰਾਤਾ। ਸ਼ਰਾਰਤੀ ਅਨਸਰ ਕਿਵੇਂ ਮੂਹਰੇ ਲੱਗ ਗਏ? ਉਹ ਤਾਂ ਕਹਿੰਦੇ ਨੇ ਵੀ ਸਾਡੇ ਆਗੂ ਸਰਕਾਰ ਸਾਰਾ ਕੁਝ ਫਿੱਟ ਕਰ ਦਿੰਦੀ ਆ, ਵੱਡੀਆਂ ਗੱਲਾਂ ਫਿੱਟ ਕਰ ਦਿੰਦੀ ਆ ਸਰਕਾਰ। ਉਹ ਫੌਜਾਂ ਦੇ ਵਿੱਚ ਬੰਦੇ ਭਰਤੀ ਕਰ ਦਿੰਦੀ ਆ, ਬੱਚਾ ਲਾਉਂਦੀ ਆ। ਜਨਰਲ ਉਸੇ ਸਟੇਟਮੈਂਟ ਤੇ ਜੋ ਪਹਿਲਾਂ ਸੀ। ਕਿਵੇਂ? ਅੱਜ ਵੀ ਉਸੇ ਸਟੇਟਮੈਂਟ ਤੇ ਜੋ ਪਹਿਲਾਂ ਸੀ 2.5 ਸਾਲ 2.5 ਸਾਲ ਕੀ ਮਤਲਬ ਮੈਂ ਤੁਹਾਨੂੰ ਕਹੀ ਤੀ ਗੱਲ। ਰਹਿੰਦੀ ਦੁਨੀਆ ਤੱਕ ਕੀ ਇਸੇ ਸਟੇਟਮੈਂਟ ਤੇ ਰਹੋਗੇ ਜਿੰਨਾ ਚਿਰ ਜਾਵਾਂਗੇ। ਅੱਜ ਵੀ ਦੀਪ ਸਿੱਧੂ ਕੁਛ ਨਹੀਂ ਤੁਹਾਡੇ ਲਈ? ਮੈਂ ਕਿਉਂ ਨਾ ਲਵਾਂ ਕਿਸੇ ਦਾ ਮਤਲਬ, ਮੈਂ ਕਿਉਂ ਕਹੂੰਗਾ ਮਤਲਬ। ਇੱਥੇ ਮੇਰੇ ਸਵਾਲ ਕਰਤਾ ਚੰਡੀਗੜ੍ਹ ਪੱਤਰਕਾਰ ਨੇ, ਕਹਿੰਦੇ ਪ੍ਰਧਾਨ ਜੀ ਨੌਜਵਾਨ ਨਹੀਂ ਆਏ। ਮੈਂ ਕਿਹਾ ਨੌਜਵਾਨ ਤਾਂ ਆਏ ਨੇ, ਸ਼ਰਾਰਤੀ ਨਹੀਂ ਆਏ। ਨੌਜਵਾਨ ਤਾਂ ਆਏ ਨੇ। ਸ਼ਰਾਰਤੀ ਕਿਹਨੂੰ ਕਹਿੰਦੇ ਹੋ ਯਾਰ? ਮਤਲਬ ਤੂੰ ਨਹੀਂ ਮੈਨੂੰ 3000 ਦਾ ਜਵਾਬ ਦਿੱਤਾ, ਸਵਾਲ ਤਾਂ ਮੈਂ ਕਿਉਂ ਦੂੰ? ਤੂੰ ਆ ਕੇ 9 ਲੈ ਦੂੰ, ਤੂੰ 3000 ਦਾ 9 ਲੈ ਦੇ, ਮੈਂ ਲੈ ਦੂੰਗਾ, ਲੈ ਜੂ ਸੱਚੀ ਲੈ, ਕੁਛ ਹੋ ਜੇ ਵੀ ਇਹ ਬੰਦੇ ਨੇ ਕਿਹਾ, ਕਹਿ ਦੇ ਵੀ ਇਹ ਬੰਦੇ ਨੇ ਕਿਹਾ 3000, ਮੈਂ ਨਾ ਲਾਉਂਦੀ ਫਿਰ ਸਾਰਿਆਂ ਦਾ ਜਿਹੜੇ ਪਹਿਲਾਂ ਲੈ ਨੇ। ਹਾਂ ਕਰ ਲੈ, ਦੇਖ ਨਹੀਂ 3000 ਵਾਲਾ ਤਾਂ ਤੁਹਾਡਾ ਬੰਦਾ ਹੀ ਆ। ਦੇਖੋ ਫਿਰ ਮੈਂ ਕਿਉਂ ਨਾ ਲਊਂਗਾ? ਮੈਂ ਸ਼ਰਾਰਤੀ ਕਹਤਾ ਉਹਨਾਂ ਨੂੰ ਜਿਹੜੇ ਗੜਬੜ ਕਰੀਏ, ਮੈਂ ਨਾ ਕਿਉਂ ਲਊਂਗਾ?
ਜਿਨ੍ਹਾਂ ਨੇ 26 ਜਨਵਰੀ ਨੂੰ ਕਰੀ ਹੈ। ਹਾਂ, ਜਿਹੜੇ 26 ਜਨਵਰੀ ਕਰੀ, ਬਸ ਉਨੀ ਗੱਲ ਮੈਂ ਕਹੀ ਤੀ। ਮੈਨੂੰ ਮੈਂ ਕਿਹਾ ਨਾ ਪਹਿਲਾਂ ਲੈਣਾ ਹੋਣੇ ਜੀ ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਇਹ ਗੱਲਬਾਤ ਸੀ ਉਹ ਰੁਲਦੂ ਸਿੰਘ ਮਾਨਸਾ ਦੇ ਨਾਲ ਕਰ ਰਹੇ ਸੀ। ਤਾਂ ਇਹ ਗੱਲਬਾਤ ਕਿਸਾਨ ਅੰਦੋਲਨ ਨੂੰ ਲੈ ਕੇ ਹੋਈ ਆ। ਬੇਸ਼ੱਕ ਉਹ 2020 ਦਾ ਕਿਸਾਨ ਅੰਦੋਲਨ ਹੋਵੇ ਤੇ ਬੇਸ਼ੱਕ ਉਹ 2024 ਦਾ ਕਿਸਾਨ ਅੰਦੋਲਨ ਹੋਵੇ, ਪਰ ਅੰਦੋਲਨ ਦੇ ਵਿੱਚੋਂ ਨਿਕਲਿਆ ਕੀ ਕੁਝ ਆ ਉਹ ਤਾਂ ਵਕਤ ਦੱਸੇਗਾ ਜਾਂ ਤੁਹਾਡੇ ਕਮੈਂਟ ਦੱਸਣਗੇ ਕਿ ਰੁਲਦੂ ਸਿੰਘ ਮਾਨਸਾ ਦੇ ਨਾਲ ਜੋ ਗੱਲਾਂ ਹੋਈਆਂ ਨੇ ਉਹ ਕਿੰਨੀਆਂ ਕੁ ਸਹੀ ਹੋਈਆਂ ਨੇ ਤੇ ਕਿੰਨੀਆਂ ਕੁ ਗਲਤ ਹੋਈਆਂ ਨੇ। ਤਾਂ ਸੋ ਮੈਂ ਤੁਹਾਡੇ ਰੂਬਰੂ ਇਹ ਇੱਕ ਮੁਲਾਕਾਤ ਲੈ ਕੇ ਹੋਇਆ ਸੀ, ਤਾਂ ਇਸ ਤੋਂ ਬਾਅਦ ਲਗਾਤਾਰ ਜਿਹੜੀਆਂ ਮੁਲਾਕਾਤਾਂ ਨੇ ਉਹ ਲੈ ਕੇ ਹਾਜ਼ਰ ਹੁੰਦਾ ਰਹਾਂਗਾ। ਰੁਲਦੂ ਸਿੰਘ ਜੀ ਕੁਛ ਹੋਰ ਤਾਂ ਨਹੀਂ ਕਹਿਣਾ? ਖਾਲਸਾ ਬਹੁਤ ਕੁਝ ਕਹਿ ਲਿਆ ਜੀ। ਤਾਂ ਰੁਲਦੂ ਸਿੰਘ ਜੀ ਵੀ ਫਤਿਹ ਬੁਲਾ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਅਜਿਹੀਆਂ ਮੁਲਾਕਾਤਾਂ ਹੁੰਦੀਆਂ ਰਹਿਣੀਆਂ ਨੇ। ਸ਼ੁਰੂਆਤ ਇੱਥੋਂ ਕਰ ਲਈਏ ਕਿ ਪਹਿਲਾਂ ਵਾਲੇ ਅੰਦੋਲਨ ਤੇ ਹੁਣ ਵਾਲੇ ਅੰਦੋਲਨ ਦੇ ਵਿੱਚ ਫਰਕ ਕਿੰਨਾ ਕੁ ਮੰਨਦੇ ਹੋ? ਹੁਣ ਕਿੱਥੇ 32 ਕਿੱਥੇ 4। ਫਿਰ ਇਹਨਾਂ ਨੇ ਬਿਆਨ ਦਿੱਤਾ ਵੱਡੀ ਪੱਧਰ ਵੀ 17 ਜਥੇਬੰਦੀਆਂ, 17 ਪੰਜਾਬ 'ਚ ਨਹੀਂ ਹੈਗੀਆਂ, ਕਿੱਥੇ 17 ਕਿੱਥੇ 400। ਇਹ 3-4 ਗੱਲਾਂ ਦਾ ਫਰਕ ਹੈ। ਪਰ ਇਕੱਠ ਤਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਲੱਗ ਰਿਹਾ ਉੱਥੇ। ਐਤਕੀ ਇਕੱਠ ਮੇਰੇ ਹਿਸਾਬ ਤੋਂ ਉਹ ਵੱਧ ਤੋਂ ਵੱਧ 15,000, ਘੱਟ ਤੋਂ ਘੱਟ 10,000। ਇਦੋਂ ਵੱਧ ਇਸ ਵਾਰ ਕਿਉਂ ਇੰਨੇ ਭੁਲੇਖੇ ਪੈ ਰਹੇ ਨੇ ਕਿ ਅਸੀਂ ਸਾਡੇ ਤੋਂ ਬਿਨਾਂ ਅੰਦੋਲਨ ਹੀ ਨਹੀਂ ਜਿੱਤਿਆ ਜਾਣਾ, ਸਾਡੇ ਤੋਂ ਬਿਨਾਂ ਦਿੱਲੀ ਨਹੀਂ ਪਹੁੰਚ ਸਕੇ, ਜਾਂ ਸਾਡੇ ਤੋਂ ਬਿਨਾਂ ਸਰਕਾਰ ਦੇ ਨਾਲ ਪੰਗੇ ਹੀ ਨਹੀਂ ਲਿਆ ਗਿਆ। ਕਿਸਾਨ ਦੇ ਉੱਪਰ ਬੁਲਟ ਦਾਗੀਆਂ ਜਾ ਰਹੀਆਂ ਨੇ। ਇੱਕ ਸਵਾਲ ਜਿਹੜਾ ਕਿ ਕਾਫੀ ਵਾਇਰਲ ਹੋ ਰਿਹਾ, ਇੱਕ ਕੁੜੀ ਨੇ ਪੁੱਛਿਆ ਸੀਗਾ ਸਵਾਲ, ਉਹ ਕਹਿੰਦੀ ਕਿ ਕੀ ਕਿਸਾਨ ਆਗੂਆਂ ਦੀ ਇਸ ਵਾਰ ਹੈਂਕੜਬਾਜ਼ੀ ਸਮਝੀਏ? ਹੈਂਕੜਬਾਜ਼ੀ ਕਿਸੇ 'ਚ ਨਹੀਂ। ਮੇਰੀ ਗੱਲ ਸੁਣੋ, ਇੱਕ ਫੋਰਨ ਤਾਂ ਪਹਿਲੇ ਸਾਡੇ ਚੱਲਦਾ। ਕੀ ਮੰਨਦੇ ਹੋ ਵੀ ਤੁਸੀਂ ਉਹ ਅੰਦੋਲਨ ਜਿੱਤ ਲਿਆ ਸੀ? ਹਾਂ ਬਿਲਕੁਲ। ਮੈਂ ਅੱਜ ਵੀ ਐਮਐਸਪੀ ਦੀ ਲੜਾਈ ਨਹੀਂ ਢਿੱਲੋਂ ਸਾਹਿਬ ਬੈਠੇ ਹੋਏ, ਮੈਨੂੰ ਜਵਾਬ ਦੇ ਦੇਣ ਦੇ। ਬਿਜਲੀ ਐਕਟ ਤਾਂ ਫਿਰ ਵੀ ਲਾਗੂ ਨਹੀਂ, ਬਿਲਕੁਲ ਨਹੀਂ। ਉਹਨਾਂ ਨੇ ਮੰਨ ਲਿਆ ਵੀ ਅਸੀਂ ਮਤਲਬ ਇਹਨੂੰ ਖਤਮ ਕਰ ਦਾਂਗੇ। ਮੇਰੀ ਗੱਲ ਸੁਣੋ, ਤਿੰਨੇ ਕਾਲੇ ਕਾਨੂੰਨ ਛੋਟੇ ਖਤਮ ਕਰੇ, ਉਹ ਮੰਗਾਂ ਤਾਂ ਉੱਥੇ ਜਾ ਕੇ ਜੁੜੀਆਂ। ਫਿਰ ਦੋਸ਼ੀ ਕੌਣ ਹੈ ਇਸ ਗੱਲ ਦਾ ਵੀ ਜਿਹੜਾ ਏਕਤਾ ਨਹੀਂ ਹੋਣ ਦਿੰਦਾ? ਅਸੀਂ ਤਾਂ ਤਿਆਰ ਸੀ। ਜਦੋਂ ਪਹਿਲਾਂ ਵਾਲਾ ਅੰਦੋਲਨ ਲੜਿਆ ਉਦੋਂ ਤੁਸੀਂ ਕਿਹਾ ਕਿ ਰਾਜਨੀਤਿਕ ਬੰਦਾ ਇੱਥੇ ਨਹੀਂ ਆਊਗਾ। ਬਿਲਕੁਲ। ਰਵਨੀਤ ਸਿੰਘ ਬਿੱਟੂ ਤੁਹਾਡੇ ਉੱਥੇ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਗਏ, ਉਹਨਾਂ ਦਾ ਤੁਸੀਂ ਵਿਰੋਧ ਕਰਿਆ। ਉਹਨਾਂ ਦੇ ਨਾਲ ਕੁਲਵੀਰ ਸਿੰਘ ਜੀ ਗਏ, ਉਹਨਾਂ ਦਾ ਵੀ ਵਿਰੋਧ ਕਰਿਆ। ਜਿਹੜਾ ਰਾਜਨੀਤਿਕ ਲੀਡਰ ਪਹਿਲਾਂ ਵਾਲੇ ਅੰਦੋਲਨ ਦੇ ਵਿੱਚ ਗਿਆ, ਤੁਸੀਂ ਉਹਨਾਂ ਦਾ ਵਿਰੋਧ ਕਰਿਆ। ਫਿਰ ਹੁਣ ਕਿਉਂ ਰਾਜਨੀਤਿਕ ਲੀਡਰ ਤੁਸੀਂ ਇਸ ਅੰਦੋਲਨ ਦਾ ਹਿੱਸਾ ਬਣ? ਏਕਤਾ ਦਾ ਜੇ ਭਗੌੜਾ ਹੈ, ਮੈਨੂੰ ਕਹਿਣਾ ਪਊਗਾ ਡੱਲੇ ਵਾਲਾ। ਓਸ਼ੋ ਕਹਿੰਦਾ ਕਿ ਰਾਜਨੀਤੀ ਬੁੱਢਿਆਂ ਦੀ ਉਹ ਖੇਡ ਆ ਜਿਹੜੀ ਨੌਜਵਾਨਾਂ ਦੀਆਂ ਲਾਸ਼ਾਂ ਤੇ ਖੇਡੀ ਜਾਂਦੀ ਆ, ਤੇ ਅੱਜ ਅਸੀਂ ਉਸੇ ਰਾਜਨੀਤੀ ਦੀ ਗੱਲ ਕਰਾਂਗੇ ਤੇ ਉਸੇ ਰਾਜਨੀਤੀ ਤੋਂ ਨਿਕਲੇ ਅੰਦੋਲਨਾਂ ਦੀ ਗੱਲ ਕਰਾਂਗੇ, ਕਿਉਂਕਿ ਨੌਜਵਾਨਾਂ ਦੀਆਂ ਲਾਸ਼ਾਂ ਵਿਸਦੀਆਂ ਨੇ ਅੰਦੋਲਨਾਂ ਦੇ ਵਿੱਚ। ਜਦੋਂ ਜਾਂਦੇ ਨੇ ਤਾਂ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੇ ਜੰਗ ਜਾਣ ਵਾਲੇ ਬੰਦੇ ਹੁੰਦੇ ਨੇ ਉਹ ਆਮ ਨਹੀਂ ਹੁੰਦੇ। ਉਹਨਾਂ ਨੂੰ ਪਤਾ ਹੁੰਦਾ ਕਿ ਅਸੀਂ ਮਰ ਵੀ ਜਾਣਾ, ਅਸੀਂ ਉੱਥੇ ਖੱਪ ਵੀ ਜਾਣਾ, ਪਰ ਫਿਰ ਵੀ ਅੰਦੋਲਨ ਦੇ ਵੱਲ ਨੂੰ ਉਹ ਮੂੰਹ ਕਰਕੇ ਤੁਰਦੇ ਨੇ ਤੇ ਅੰਦੋਲਨ ਦਾ ਹਿੱਸਾ ਬਣਦੇ ਨੇ। ਇਸ ਵਕਤ ਅਸੀਂ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਦੇ ਨਾਲ ਬੈਠੇ ਹਾਂ, ਕਿਉਂਕਿ ਇਹ ਤਸਵੀਰ ਇਸੇ ਕਰਕੇ ਤੁਹਾਡੇ ਰੂਬਰੂ ਕਰਨ ਲੱਗੇ ਹਾਂ। ਇੱਕ ਕਿਸਾਨੀ ਅੰਦੋਲਨ ਚੱਲ ਰਿਹਾ, ਪੰਜਾਬ ਤੇ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਕਿਸਾਨ ਨੇ, ਤੇ ਦੂਸਰੇ ਪਾਸੇ ਕਿਸਾਨ ਲੀਡਰਾਂ ਦੇ ਵਿੱਚ ਵਾਦ ਵਿਵਾਦ ਵੀ ਖੜਾ ਹੁੰਦਾ ਨਜ਼ਰ ਆ ਰਿਹਾ। ਅਸੀਂ ਸਵਾਗਤ ਕਰਦੇ ਹਾਂ ਜੀ, ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਵਰਕਲ ਸਾਹਿਬ ਰੁਲਦੂ ਜੀ, ਸ਼ੁਰੂਆਤ ਇੱਥੋਂ ਕਰ ਲਈਏ ਕਿ ਪਹਿਲਾਂ ਵਾਲੇ ਅੰਦੋਲਨ ਤੇ ਹੁਣ ਵਾਲੇ ਅੰਦੋਲਨ ਦੇ ਵਿੱਚ ਫਰਕ ਕਿੰਨਾ ਕੁ ਮੰਨਦੇ ਹੋ? ਮੇਰਾ ਖਿਆਲ ਹੈ ਵੀ ਕਾਫੀ ਅੰਤਰ ਹੈ, ਬਹੁਤ ਜ਼ਿਆਦਾ ਵੱਡਾ ਅੰਤਰ ਹੈ ਪਹਿਲਾਂ ਵਾਲੇ ਅੰਦੋਲਨ ਨੂੰ। ਪਹਿਲਾਂ ਵਾਲਾ ਅੰਦੋਲਨ ਸ਼ੁਰੂ ਕੀਤਾ ਗਿਆ ਸੀ ਪੰਜਾਬ ਤੋਂ। ਪਹਿਲਾਂ ਟਰੈਕਟਰ ਮਾਰਚ ਕੀਤਾ, ਫਿਰ ਸੜਕਾਂ ਜਾਮ ਕੀਤੀਆਂ, ਫਿਰ ਸੜਕਾਂ ਜਾਮ ਤੋਂ ਰੇਲਾਂ ਰੋਕੀਆਂ। ਉਹ 3 ਮਹੀਨੇ ਅੰਦੋਲਨ ਪਹਿਲਾਂ ਸ਼ੁਰੂ ਹੋ ਗਿਆ ਸੀ ਇੱਥੇ। ਉਹ ਹੌਲੀ ਹੌਲੀ ਭਖਦਾ ਮਤਲਬ ਜੇ ਕਹਿ ਦਈਏ ਸਾਰੇ ਭਾਰਤ ਦੇ ਵਿੱਚ ਫੈਲ ਗਿਆ। ਇੱਕ ਤਾਂ ਇਹਦਾ ਇਹੀ ਫਰਕ ਹੈ। ਇੱਕ ਇਹ ਫਰਕ ਹੈਗਾ, ਉਦੋਂ ਸਾਡੀ ਇਕਜੁੱਟਤਾ ਸੀ। ਜਿਵੇਂ ਪੰਜਾਬ ਦੇ ਵਿੱਚ 12 ਜਥੇਬੰਦੀਆਂ ਦਾ ਇੱਕ ਗਰੁੱਪ ਬਣਿਆ ਹੋਇਆ ਸੀ, 13 ਦਾ ਇੱਕ ਬਣਿਆ ਹੋਇਆ ਸੀ। 13 ਗਰੁੱਪ ਹੈਗਾ ਸੀ ਰਾਜੇਵਾਲ ਸਾਹਿਬ ਨਾਲ, 12 ਹੈਗਾ ਸੀ ਸਾਡੇ ਨਾਲ। ਅਸੀਂ ਪਹਿਲਾਂ ਦੋਨੇ ਗਰੁੱਪ ਇਕੱਠੇ ਹੋਏ, ਆਪਦੇ ਮਤਭੇਦ ਪਾਸੇ ਕੱਢੇ, ਆਪਦੇ ਵਿਚਾਰ ਪਾਸੇ ਰੱਖੇ,
ਬਾਕ ਦੇ ਮੋਗੇ ਮੀਟਿੰਗ ਹੋਈ, ਉੱਥੇ ਮੈਂ ਖੁਦ ਆਪ ਕਿਹਾ ਵੀ ਰਾਜੇਵਾਲ ਸਾਹਿਬ ਦੀ ਪ੍ਰਧਾਨਗੀ ਹੋਣੀ ਚਾਹੀਦੀ ਹੈ। ਇਹ ਲੱਗ ਜੇ ਪਤਾ ਵੀ ਇਕਤਾ ਹੋ ਗਈ, ਰਾਜੇਵਾਲ ਦੀ ਪ੍ਰਧਾਨਗੀ ਹੋਈ। ਅਸੀਂ ਆਪਦੇ ਸਾਰੇ ਵਿਚਾਰ ਛੱਡ ਕੇ ਅਸੀਂ ਇਹਦੀ ਸ਼ੁਰੂਆਤ ਕਰਤੀ। ਫਿਰ ਸਾਡੀਆਂ ਚੰਡੀਗੜ੍ਹ ਤੁਸੀਂ ਆਉਂਦੇ ਰਹੋ ਜੀ, ਕਈ ਪ੍ਰੈਸ ਕਾਨਫਰੰਸਾਂ ਹੋਈਆਂ, ਅਸੀਂ ਮੀਟਿੰਗਾਂ ਕਰੀਆਂ ਵੀ ਆਪਾਂ ਗਾਹਾਂ ਤਿਆਰੀ ਕਰਨੀ ਹੈ ਦਿੱਲੀ ਦੀ। ਉਹ ਹੌਲੀ ਹੌਲੀ ਕਰਦੇ ਕਰਦੇ ਸਾਡੀਆਂ ਮਤਲਬ 32 ਜਥੇਬੰਦੀਆਂ ਹੋ ਗਈਆਂ, ਚੱਲ ਪਏ। ਇੱਕ ਉਦੋਂ ਅਸੀਂ ਇਹ ਕਹਿ ਕੇ ਤੁਰੇ ਸੀਗੇ ਵੀ ਅਸੀਂ ਜਿੱਥੇ ਸਰਕਾਰ ਸਾਨੂੰ ਰੋਕੂਗੀ ਅਸੀਂ ਗਾਹਾਂ ਨਹੀਂ ਜਾਣਾ, ਬੈਠਾਂਗੇ। ਸਰਕਾਰ ਨੇ ਮੇਰਾ ਖਿਆਲ ਇਸ ਗੱਲ ਤੋਂ ਭੋਲਾ ਕੰਮ ਰੱਖਿਆ, ਉਹਨੇ ਨਹੀਂ ਇੰਤਜ਼ਾਮ ਤਕੜੇ ਕਰੇ। ਠੀਕ ਹੈ, ਚਲੋ ਨਾਲ ਸਾਡੇ ਨੌਜਵਾਨ ਸੀਗੇ, ਸਾਰੇ ਲੋਕ ਸੀ ਪੰਜਾਬ ਦੇ, ਗਾਹਾਂ ਹਰਿਆਣੇ ਸਰਗਰਮ ਸੀਗੇ। ਕਈ ਥਾਂ 'ਤੇ ਹਰਿਆਣੇ ਵਾਲਿਆਂ ਨੇ ਉਹ ਜਿਹੜੇ ਬੈਰੀਅਰ ਸੀ ਉਹ ਚੱਕਤੇ, ਕਈ ਵਾਰ ਆਪਣੇ ਪੰਜਾਬ ਦੇ ਨੌਜਵਾਨਾਂ ਲਈ ਲੋਕਾਂ ਨੇ ਉਹ ਚੱਕਤੇ, ਤਾਂ ਅਸੀਂ ਦਿੱਲੀ ਪਹੁੰਚ ਗਏ। ਮੋਰਚਾ ਜਚ ਗਿਆ, ਵਧੀਆ ਚੱਲਿਆ। ਅਤੇ ਐਤਕੀ ਜਿਹੜਾ ਪਹਿਲਾਂ ਹੀ ਕਿਹਾ ਗਿਆ ਵੀ ਜੋ ਕੁਛ ਵੀ ਪੰਦਨ ਕਰ ਲਈਏ, ਮਤਲਬ ਵੀ ਅਸੀਂ ਤੋੜ ਕੇ ਜਾਵਾਂਗੇ, ਅਤੇ ਸਰਕਾਰ ਨੇ ਵੀ ਆਪਦੇ ਪੱਕੇ ਪ੍ਰਬੰਧ ਕਰ ਲਏ। ਉਹ ਕੰਧਾਂ ਕੱਢ ਦੇਣੀਆਂ, ਇੱਟਾਂ ਦੀਆਂ ਨਹੀਂ ਕੱਢੀਆਂ, ਸਗੋਂ ਬਾਜਰੀ ਦੀਆਂ ਕੱਢਦੀਆਂ, ਲੋਹੇ ਦੇ ਕਿੱਲ ਕੱਢ ਦੇਣੇ, ਉਹਨਾਂ ਨੇ ਵੀ ਆਪਦੀ ਮਜ਼ਬੂਤੀ ਕਰ ਲਈ। ਅਤੇ ਇੱਧਰੋਂ ਜਥੇਬੰਦੀਆਂ ਵੀ ਘੱਟ ਰਹਿ ਗਈਆਂ, ਸਾਰੀਆਂ ਜਥੇਬੰਦੀਆਂ ਤਾਂ ਹੈ ਨਹੀਂ। ਹੁਣ ਜਦੋਂ ਮੰਨੋਗੇ ਇਸ ਮੋਰਚੇ ਦੇ ਵਿੱਚ ਜਿਹੜੀਆਂ 32 ਜਥੇਬੰਦੀਆਂ ਚੋਂ ਸਿਰਫ 4 ਜਥੇਬੰਦੀਆਂ, ਡੱਲੇਵਾਲ ਸਾਹਿਬ, ਸਰਜੀਤ ਫੂਲ, ਸੰਘਾ, ਬਲਦੇਵ ਸਰ, ਪੁਰਾਣੀਆਂ ਚੋਂ ਜੇ ਆਪਾਂ ਕਰਦੇ 32 ਚੋਂ ਜਿਹੜੀਆਂ ਲੜਕੀਆਂ ਆਈਆਂ ਅੰਦੋਲਨ ਉਹ ਚੋਂ 4 ਨੇ। ਹੁਣ ਕਿੱਥੇ 32 ਕਿੱਥੇ 4। ਫਿਰ ਇਹਨਾਂ ਨੇ ਬਿਆਨ ਦਿੱਤਾ ਵੱਡੀ ਪੱਧਰ ਵੀ 17 ਜਥੇਬੰਦੀਆਂ, 17 ਪੰਜਾਬ 'ਚ ਨਹੀਂ ਹੈਗੀਆਂ, ਕੁਛ ਹਰਿਆਣੇ ਦੀਆਂ ਨੇਗੀਆਂ, ਕੁਛ ਰਾਜਸਥਾਨ ਦੀਆਂ ਨੇ, ਕੁਛ ਯੂਪੀ ਦੀਆਂ ਨੇ, ਕੁਛ 2 ਬਾਹਰੋਂ ਹੋਣਗੀਆਂ। ਕਿੱਥੇ 17 ਕਿੱਥੇ 400, ਇਹ 3-4 ਗੱਲਾਂ ਦਾ ਫਰਕ ਹੈ ਅੰਦੋਲਨ ਦਾ। ਤੁਸੀਂ ਕਿਹਾ ਕਿ ਇਸ ਵਾਰ ਜਿਹੜਾ ਅੰਦੋਲਨ ਆ ਉਹਦਾ ਕਾਫੀ ਫਰਕ ਆ। ਜਿਹੜਾ ਪਹਿਲਾਂ ਵਾਲਾ ਅੰਦੋਲਨ ਸੀ ਉਹ ਸਾਰੀਆਂ ਜਥੇਬੰਦੀਆਂ ਨੇ ਇਕੱਠੇ ਹੋ ਕੇ ਲੜਿਆ। ਇਸ ਵਾਰ ਪੰਜਾਬ ਦੀਆਂ 4 ਜਥੇਬੰਦੀਆਂ ਅੰਦੋਲਨ ਲੜ ਰਹੀਆਂ ਨੇ, ਪਰ ਇਕੱਠ ਤਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਲੱਗ ਰਿਹਾ ਉੱਥੇ। ਨਹੀਂ, ਬਿਲਕੁਲ ਐਤਕੀ ਇਕੱਠ ਮੇਰੇ ਹਿਸਾਬ ਤੋਂ ਉਹ ਵੱਧ ਤੋਂ ਵੱਧ 15,000, ਘੱਟ ਤੋਂ ਘੱਟ 10,000, ਇਸ ਤੋਂ ਵੱਧ। ਉਦੋਂ ਗਿਆ ਜੇ ਸਾਰੇ ਭਾਰਤ ਦੇ ਵਿੱਚੋਂ ਲਾ ਦੀਏ, ਵਿੱਚ ਹਰਿਆਣਾ, ਵਿੱਚ ਰਾਜਸਥਾਨ, ਵਿੱਚ ਪੰਜਾਬ, ਵਿੱਚ ਦੂਜੀਆਂ ਸਟੇਟਾਂ, ਯੂਪੀ, ਉਦੋਂ ਲੱਖਾਂ ਦਾ ਗਿਆ ਸੀਗਾ ਪਹਿਲੀ ਵਾਰ। ਅਤੇ ਫਿਰ ਜਦੋਂ ਅਸੀਂ ਜੱਜ ਗਏ ਫਿਰ ਤਾਂ ਉੱਥੇ ਲੱਖਾਂ ਦੀ ਗਿਣਤੀ ਕਹਿੰਦੇ ਇਕੱਠ ਰਹੇਗਾ। ਇਸ ਵਾਰ ਕਿਉਂ ਇੰਨੇ ਭੁਲੇਖੇ ਪੈ ਰਹੇ ਨੇ ਕਿ ਅਸੀਂ ਸਾਡੇ ਤੋਂ ਬਿਨਾਂ ਅੰਦੋਲਨ ਹੀ ਨਹੀਂ ਜਿੱਤਿਆ ਜਾਣਾ, ਸਾਡੇ ਤੋਂ ਬਿਨਾਂ ਦਿੱਲੀ ਨਹੀਂ ਪਹੁੰਚ ਸਕੇ, ਜਾਂ ਸਾਡੇ ਤੋਂ ਬਿਨਾਂ ਸਰਕਾਰ ਦੇ ਨਾਲ ਪੰਗੇ ਹੀ ਨਹੀਂ ਲਿਆ ਗਿਆ? ਨਹੀਂ, ਇਹ ਤਾਂ ਅਸੀਂ ਕਿਸੇ ਨੇ ਗੱਲ ਨਹੀਂ ਕਹੀ, ਕਿਸੇ ਦੀ ਲੀਡਰ ਨੇ ਸਾਡੇ। ਪ੍ਰੈਸ ਕਾਨਫਰੰਸ ਦੇ ਜ਼ਰੀਏ ਜਦੋਂ ਤੁਹਾਡੇ ਨਾਲ ਸਵਾਲ ਜਵਾਬ ਹੁੰਦੇ ਨੇ, ਪੱਤਰਕਾਰ ਸਵਾਲ ਜਵਾਬ ਕਰਦੇ ਨੇ, ਤਾਂ ਉਦੋਂ ਵੀ ਪ੍ਰੋਪਰ ਤਰੀਕੇ ਨਾਲ ਜਵਾਬ ਨਹੀਂ ਦਿੱਤੇ ਜਾਂਦੇ ਕਿਸਾਨ। ਨਹੀਂ, ਚਲੋ ਇੱਕ ਤਾਂ 2 ਗੱਲਾਂ ਹੁੰਦੀਆਂ, ਲੀਡਰਸ਼ਿਪ ਵੀ ਕਾਫੀ ਹੁੰਦੀ ਹੈ, ਪ੍ਰੈਸ ਵੀ ਬਹੁਤ ਜ਼ਿਆਦਾ ਹੁੰਦੀ ਹੈ। ਜਿਵੇਂ ਤੁਸੀਂ ਹੁਣ ਅੱਜ ਬਹਿ ਕੇ ਗੱਲ ਪੁੱਛ ਲਓਗੇ, ਉੱਥੇ ਸੰਭਵ ਵੀ ਨਹੀਂ ਹੈਗੀ। ਹਰ ਇੱਕ ਪੱਤਰਕਾਰ ਇਹ ਸੋਚਦਾ ਮੈਂ ਪੁੱਛ ਜਾਂ ਸਵਾਲ। ਮੈਂ ਕਹਿੰਦਾ ਸਾਡੇ ਤੁਸੀਂ ਲੀਡਰਾਂ ਨੂੰ ਪੜ੍ਹੇ ਲਿਖੇ ਜਾਂਦੇ ਹੁੰਦੇ ਹੋ, ਵੀ ਪ੍ਰੈਸ ਹੁੰਦੀ ਹੈ ਜੀ। ਤੁਸੀਂ ਵੀ ਜੇ ਪਹਿਲਾਂ ਆਪਦੀ ਇੱਕ ਮੀਟਿੰਗ ਕਰਕੇ ਆਓ, ਅਸੀਂ ਦੇਖੋ ਅਸੀਂ ਸਰਕਾਰ ਨਾਲ ਮੀਟਿੰਗਾਂ ਕਰੀਆਂ, ਉੱਥੇ ਮੇਰਾ ਖਿਆਲ 12 ਮੀਟਿੰਗਾਂ ਮੰਗੂ ਹੋਈਆਂ, ਸਾਡਾ ਤੈਅ ਕਰਿਆ ਸੀ ਵੀ 4 ਲੀਡਰ ਬੋਲਣਗੇ। ਲੀਡਰ ਸੀ ਬਦਲ ਜ਼ਰੂਰ ਦਿੰਦੇ ਸੀ ਵੀ ਐਤਕੀ ਆਹ 4 ਬੋਲਣਗੇ, ਦੂਜੇ ਦੀ ਤਾਕਤ ਨਹੀਂ ਸੀ ਵੀ ਉਹ ਬੋਲ ਜੇ। ਮੈਂ ਤੁਹਾਨੂੰ ਵੀ ਰਾਏ ਦੇਣੀ ਚਾਹੁੰਦਾ, ਜਿੰਨੀ ਪ੍ਰੈਸ ਤੁਸੀਂ ਬਾਹਰ ਖੜੇ ਤੁਸੀਂ ਰਾਏ ਕਰ ਲਓ ਵੀ ਆਹ 5 ਪੱਤਰਕਾਰ ਇਸ ਮੀਟਿੰਗ ਦੇ ਵਿੱਚ ਕਿਸਾਨਾਂ ਨੂੰ ਸਵਾਲ ਕਰਨਗੇ। ਇੱਕ ਨੇ ਸਵਾਲ ਕਰਤਾ, ਕਿਸਾਨਾਂ ਨੇ ਜਵਾਬ ਦਿੱਤਾ, ਦੂਜੇ ਸੁਣੀ ਗਏ, ਲਿਖੀ ਗਏ, ਦੂਜੇ ਨੇ ਸਵਾਲ ਕਰਤਾ, 5 ਜਾਣੇ ਸਵਾਲ ਕਰੋ ਸੀ ਇੱਕ ਵਾਰੀ। ਹੁਣ ਤੁਸੀਂ ਲੀਡਰ ਉੱਥੇ ਅਸੀਂ 10 ਬੈਠੇ ਹਾਂ ਜਿਹੜੇ ਮੂਹਰੇ ਜਵਾਬ ਦੇਣਾ ਗਿਆ, ਜਿਵੇਂ ਕਹਿੰਦੇ 11 ਕਬਾਹੇ ਦੀ ਅਸੀਂ ਇਸ ਗੱਲਬਾਤ 'ਚ। ਅਤੇ ਮੇਰੇ ਖਿਆਲ 'ਚ ਤੁਹਾਡਾ ਹੋਊ 100 ਪੱਤਰਕਾਰ ਮੇਰੇ ਹਿਸਾਬ ਜਿੰਨੀ ਸਾਰੀ ਪ੍ਰੈਸ ਇਕੱਠੀ ਹੋਈ ਸੀ, ਅਤੇ ਸਾਰੇ ਇੱਕ ਲਗਤ ਬੋਲੋਗੇ। ਮੈਨੂੰ ਤਾਂ ਇਹ ਲੱਗਦਾ ਤੁਹਾਡੀ ਸਿਆਣਪ ਵੀ ਰੁੱਝ ਜਾਂਦੀ ਹੈ, ਸਾਡੀ ਤਾਂ ਰੁੱਝਦੀ ਆ ਕਿਸਾਨ ਲੀਡਰਾਂ ਦੀ। ਮਤਲਬ ਜਿਹੜੀ ਪ੍ਰੈਸ ਹੈ, ਜੇ ਕਹਿ ਦਈਏ ਕਲਮ ਤਲਵਾਰ ਨਾਲ ਤਿੱਖੀ ਹੁੰਦੀ ਹੈ, ਜਿਹੜਾ ਵੱਡਾ ਕੰਮ ਕਰ ਜਾਂਦੀ ਹੈ। ਜੇ ਉਹ ਦਾ ਸੂਝ ਨਾਲ ਆਪਦਾ ਸਵਾਲ ਨਹੀਂ ਪੁੱਛਣਗੇ, ਮਤਲਬ ਉਹੀ ਜਿਵੇਂ ਆਮ ਜਟਕਾ ਰੌਲਾ ਪੈਂਦਾ ਰੌਲਾ ਪਾਉਣਗੇ ਉੱਤੋਂ ਦੀ, ਉਹ ਉੱਤੋਂ ਦੀ, ਫਿਰ ਲੀਡਰ ਕੀ ਜਵਾਬ ਦੇ ਦੂਗਾ? ਇੱਕ ਸਵਾਲ ਜਿਹੜਾ ਕਿ ਕਾਫੀ ਵਾਇਰਲ ਹੋ ਰਿਹਾ, ਇੱਕ ਕੁੜੀ ਨੇ ਪੁੱਛਿਆ ਸੀਗਾ ਸਵਾਲ, ਉਹ ਕਹਿੰਦੀ ਕਿ ਕੀ ਕਿਸਾਨ ਆਗੂਆਂ ਦੀ ਇਸ ਵਾਰ ਹੈਂਕੜਬਾਜੀ ਸਮਝੀਏ? ਕਿ ਕਿਸਾਨ ਜਿਹੜਾ SKM ਕਹਿ ਰਿਹਾ ਅਸੀਂ ਪੋਲੀਟੀਕਲ ਧਿਰ ਦੇ ਵੱਲੋਂ ਵੀ ਉਹਨਾਂ ਨੇ ਚੋਣਾਂ ਲੜੀਆਂ ਨੇ, SKM ਨੇ, ਅਤੇ ਉਹ ਉਹਨਾਂ ਦੇ ਨਾਲ ਸੰਧੀ ਨਹੀਂ ਕਰਨ ਨੂੰ ਤਿਆਰ ਹੈਗਾ, ਜਿਹੜਾ ਗੈਰ ਰਾਜਨੀਤਿਕ ਧੜਾ ਗਾ। ਹੈਂਕੜਬਾਜੀ ਕਿਸੇ 'ਚ ਨਹੀਂ। ਮੇਰੀ ਗੱਲ ਸੁਣੋ, ਮੇਰਾ ਖਿਆਲ ਹੈ ਜਦੋਂ ਆਪਾਂ ਅੰਦੋਲਨ ਜਿੱਤ ਕੇ ਆਏ ਸੀਗੇ, ਆਉਣ ਸਾਰ ਇੱਕ ਫੋਰਮ ਤਾਂ ਪਹਿਲੇ ਸਾਡੇ ਚੱਲਦਾ। ਕੀ ਮੰਨਦੇ ਹੋ ਵੀ ਤੁਸੀਂ ਉਹ ਅੰਦੋਲਨ ਜਿੱਤ ਲਿਆ ਸੀ? ਹਾਂ, ਬਿਲਕੁਲ। ਮੈਂ ਅੱਜ ਵੀ MSP ਦੀ ਲੜਾਈ ਨਹੀਂ ਢਿੱਲੋਂ ਸਾਹਿਬ ਬੈਠੇ ਹੋਏ, ਮੈਨੂੰ ਜਵਾਬ ਦੇ ਦੇਣ ਦੇ। ਇੱਥੋਂ ਅਸੀਂ ਕਿੰਨੀਆਂ ਮੰਗਾਂ ਲੈ ਕੇ ਗਿਆ,
ਤਿੰਨੇ ਕਾਲੇ ਕਾਨੂੰਨ, ਬਿਜਲੀ ਐਕਟ, ਪਰਾਲੀ ਐਕਟ। ਬਿਜਲੀ ਐਕਟ ਤਾਂ ਫਿਰ ਵੀ ਲਾਗੂ ਨਹੀਂ ਬਿਲਕੁਲ ਨਹੀਂ, ਉਹਨਾਂ ਨੇ ਮੰਨ ਲਿਆ ਵੀ ਅਸੀਂ ਮਤਲਬ ਇਹਨੂੰ ਖਤਮ ਕਰ ਦਾਂਗੇ। ਮੇਰੀ ਗੱਲ ਸੁਣੋ, ਤਿੰਨੇ ਕਾਲੇ ਕਾਨੂੰਨ ਤੁਹਾਡੇ ਖਤਮ ਕਰੇ, ਉਹ ਮੰਗਾਂ ਤਾਂ ਉੱਥੇ ਜਾ ਕੇ ਜੁੜੀਆਂ। ਸਰਕਾਰੀ ਖਰੀਦ, ਵਡੇਪਾ ਪੈਨਸ਼ਨ, ਲਖਵੀਰ ਖੀਰੀ ਵਾਲਾ ਮਸਲਾ, ਸਮਝਣਾ ਗੱਲ, ਇਹ ਕਾਫੀ ਮੰਗਾਂ ਤਾਂ ਉੱਥੇ ਜਾ ਕੇ 10,000 ਰੁਪਇਆ ਪੈਨਸ਼ਨ ਵਡੇਪਾ, ਇਹ ਉੱਥੇ ਜੁੜ ਗਈਆਂ। ਮਤਲਬ ਕੁਛ ਬੰਦੇ ਚਾਹੁੰਦੇ ਸੀ ਵੀ ਇਹ ਅੰਦੋਲਨ ਦੀ ਫੂਕ ਨਿਕਲ ਜੇ ਇੱਥੇ। ਮੈਂ ਜਿਹੜੀ ਗੱਲ ਸੁਣ ਕਰਨੀ ਚਾਹੁੰਦਾਗਾ ਵੀ ਉਹ ਕਹਿੰਦੇ ਸੀ ਵੀ ਤੁਸੀਂ ਲਾ ਲਓ ਵੀ 19 ਤਰੀਕ ਨੂੰ ਐਲਾਨ ਕਰਿਆ ਮੋਦੀ ਨੇ, 11 ਨੂੰ ਉੱਠ ਜਾ 20 ਦਿਨ ਲੱਗੇ ਸਾਡੇ ਉਹਨੂੰ ਸੈੱਟ ਕਰਨ ਤੇ। ਕੁਛ ਤਾਂ ਪ੍ਰੈਸ ਲੱਗੀ ਹੋਈ ਸੀ ਇਸ ਗੱਲ ਤੇ, ਉਹਨੂੰ ਮੈਂ ਮੋਦੀ ਪ੍ਰੈਸ ਕਹਾਂ ਕੀ ਕਹਾਂ ਵੀ ਅੰਦੋਲਨ ਨੂੰ ਇੱਥੇ ਖਰਾਬ ਕੀਤਾ ਜਾਵੇ, ਇੱਥੇ ਰਿਹਾ ਵੀ ਜਾਣਾ ਨਹੀਂ ਜੀ। ਮੇਰੀ ਪ੍ਰੈਸ ਨੇ ਤੁਹਾਡਾ ਸਾਥ ਦਿੱਤਾ? ਨਹੀਂ ਮੈਂ ਕੁਛ ਪ੍ਰੈਸ ਕਿਹਾ ਜੀ, ਮੈਂ ਕੁਛ ਪ੍ਰੈਸ, ਜਿਹੜੀ ਪ੍ਰੈਸ ਨੇ ਤੁਹਾਡਾ ਸਾਥ ਦਿੱਤਾ ਉਹਨਾਂ ਦਾ ਤੁਸੀਂ ਕਿੰਨਾ ਕੁ ਸਾਥ ਦਿੱਤਾ? ਕਿਉਂਕਿ ਕਾਫੀ ਪੱਤਰਕਾਰਾਂ ਨੂੰ NIA ਦੇ ਨੋਟਿਸ ਆਏ, ਕਾਫੀ ਪੱਤਰਕਾਰਾਂ ਨੂੰ ਜੁਰਮਾਨੇ ਭਰਨੇ ਪਏ ਨੇ, ਉਹਨਾਂ ਦਾ ਤੁਸੀਂ ਕਿੰਨਾ ਕੁ ਸਾਥ ਦਿੱਤਾ ਜਥੇਬੰਦੀਆਂ? ਮੇਰੀ ਗੱਲ ਸੁਣੋ, ਆ ਸਾਡਾ ਨੌਜਵਾਨ ਗਿਆ, ਸ਼ਹੀਦ ਹੋ ਗਿਆ, ਜਾਣ ਗਏ, ਤੁਹਾਡੀ ਜਾਨ ਤਾਂ ਨਹੀਂ ਗਈ? ਕੀ ਹੋ ਗਿਆ ਜੇ ਤੁਹਾਡੇ ਤੇ ਇੱਕ ਪਰਚਾ ਦਰਜ ਹੋ ਗਿਆ? ਲਖੀਮਪੁਰ ਖੀਰੀ 'ਚ ਇੱਕ ਪੱਤਰਕਾਰ ਦੀ ਡੈਥ ਹੋਈ ਹੈ। ਨਹੀਂ ਮੇਰੀ ਗੱਲ ਤਾਂ ਸੁਣੋ ਵੀ ਮੇਰਾ ਮਤਲਬ ਕਿ ਜੇ ਪੱਤਰਕਾਰ ਦੀ ਜਾਨ ਜਾਂਦੀ ਆ ਫੇਰ ਹੀ ਸਾਥ ਦਿਓਗੇ? ਨਹੀਂ ਮੇਰਾ ਕਹਿਣ ਦਾ ਮਤਲਬ ਉਸ ਤੇ ਜਾਨਾਂ ਜਾਂਦੀਆਂ ਹੁੰਦੀਆਂ ਸਰ, ਜਾਂਦੀਆਂ ਜਦੋਂ ਲੜਾਈ ਲੜਾਂਗੇ, ਜੰਗ ਲੜਾਂਗੇ, ਉਹ ਤਾਂ ਜਾਨਾਂ ਜਾਂਦੀਆਂ। ਜਿਹੜੀ ਮੈਂ ਤੁਹਾਨੂੰ ਗੱਲ ਕਹਿਣਾ ਵੀ ਹੈਂਕੜਬਾਜੀ, ਅਸੀਂ ਆਏ ਆਪਣਾ ਕੀ ਹੈ ਆਪਣਾ ਗ੍ਰਾਹਾਂ ਸਾਹਿਬ ਅੱਡ ਲੜ ਰਹੀ ਸੀ ਪਹਿਲਾਂ ਵੀ, ਧਨੇਰ ਤੇ ਪੰਨੂ ਅੱਡ ਲੜ ਰਹੇ ਸੀਗੇ, ਠੀਕ ਹੈ ਨਾ ਗੱਲ। ਅਸੀਂ ਇਲੈਕਸ਼ਨ ਚਲੇ ਗਏ, ਕੁਛ ਇਲੈਕਸ਼ਨ ਤੋਂ ਡੱਲੇਵਾਲ ਸਾਹਿਬ ਬਾਹਰ ਰਹਿ ਗਿਆ, ਅਸੀਂ ਫੇਰ ਕੋਸ਼ਟ ਕੀਤੀ, ਸਾਰਾ ਨਾਲ ਹਿੰਮਤ ਜ਼ਿਆਦਾ ਰਾਜਲ ਨੇ ਕਰੀ। ਆਪਣਾ ਕੀ ਸੀਗਾ ਇੱਕ ਖੇਤੀਬਾੜੀ ਹਰ ਕਹਿ ਦਈਏ ਉਹਦਾ ਨਾਂ ਸੀਗਾ, ਉਹਦੀ ਮੌਤ, ਉਹਦਾ ਭੋਗ ਪਾਇਆ ਸੀ ਉਹਨੇ, ਉਹ ਉੱਥੇ ਭੋਗ ਤੇ ਮੈਨੂੰ ਵੀ ਸੱਦ ਲਿਆ। ਅਸੀਂ 11 ਜਥੇਬੰਦੀਆਂ ਬਾਗੀਆਂ। ਰਾਜਲ ਨੇ ਇੱਕ ਗੱਲ ਕਹੀ ਸੀ ਵੀ ਆਪਾਂ ਨੂੰ ਇਕਤਾ ਕਰਨੀ ਚਾਹੀਦੀ ਹੈ, ਜੇ ਕਿਸੇ ਤੋਂ ਫਰਕ ਰਹਿ ਗਿਆ ਉਹ ਬੰਦਾ ਫੀਲ ਕਰ ਲੇ ਵੀ ਮੈਥੋਂ ਫਰਕ ਹੋ ਗਿਆ, ਮੈਂ ਫੀਲ ਕਰਦਾ। ਤੇ ਜਦੋਂ ਮੈਨੂੰ ਬੋਲਣ ਦਾ ਟਾਈਮ ਮਿਲਿਆ ਮੈਂ ਕਿਹਾ ਵੀ ਰਾਜਲ ਸਾਹਿਬ ਤਾਂ ਬਹੁਤ ਵਧੀਆ ਗੱਲ ਕਰੀ, ਜਿਹੜਾ ਬੰਦਾ ਏਕਤਾ ਤੋਂ ਭੱਜੂਗਾ ਉਹ ਕਿਸਾਨਾਂ ਦਾ ਗੁਜ਼ਾਰ ਹੋਊਗਾ। ਮੈਂ ਉੱਥੇ ਇੰਨੀ ਗੱਲ ਕਹਿ ਕੇ, ਤੇ ਨਾਲ ਹੀ ਮੈਂ ਰਾਜਲ ਨੂੰ ਬੇਨਤੀ ਕੀਤੀ ਵੀ ਤੂੰ ਮੀਟਿੰਗ ਸੱਦ ਲੈ। ਤੁਸੀਂ ਕਦੋਂ ਏਕਤਾ ਕੀਤੀ ਹੁਣ? ਸੁਣ ਲਓ ਨਾ ਮੇਰੀ ਗੱਲ ਤਾਂ ਸੁਣ ਲਓ, ਵੀ ਸਾਰੇ ਮੈਨੂੰ ਜਵਾਬ ਤਾਂ ਦੇ ਦੇਣ। ਤਾਂ ਰਾਜਲ ਨੇ 18 ਦੀ ਮੀਟਿੰਗ ਸੱਦ ਲਈ, 18 'ਚ ਕੋਈ ਸਾਡਾ ਫਰਕ ਪੈ ਗਿਆ ਮੀਟਿੰਗ ਜਾਣ 'ਚ, ਉਲਝ ਗਈ ਤਾਣੀ ਸਾਡੀ। ਦੂਜੀ ਵਾਰ ਅਸੀਂ ਮੀਟਿੰਗ ਸੱਦ ਕੇ ਵੀ ਇਹਦਾ ਹੱਲ ਕਿਵੇਂ ਕਰੀਏ, ਏਕਤਾ ਕਰਨੀ ਲਾਜ਼ਮੀ ਹੈ। ਅਸੀਂ 3 ਕਮੇਟੀਆਂ ਬਣਾਈਆਂ, 5 ਮੈਂਬਰੀ ਕਮੇਟੀ ਜਿਹੜੀ ਰਾਜਾਂ ਨਾਲ ਗੱਲ ਨਹੀਂ, ਉਹਦੇ ਵਿੱਚ ਮੈਂ ਵੀ ਸੀਗਾ, ਤੇ ਇੱਕ ਕਮੇਟੀ ਭਨੇਰ ਨਾਲ ਗੱਲ ਕਰਨੀ ਸੀ, ਇੱਕ ਡੱਲੇਵਾਲ ਸਾਹਿਬ ਨਾਲ ਕਰਨੀ। ਰਾਜਾਂ ਨਾਲ ਮੈਂ 3-4 ਮੀਟਿੰਗਾਂ ਮੈਂ ਖੁਦ ਆਪ ਗਿਆ, 3 ਕਮੇਟੀਆਂ ਹੋਈਆਂ, ਰਾਜਾ ਸਾਹਿਬ ਤਾਂ ਆ ਗਈ, ਹੋ ਗਈ ਇੱਕ ਤਾਂ। ਫਿਰ ਅਸੀਂ ਭਨੇਰ ਕੋਲੇ ਗਈ ਸਾਡੀ ਕਮੇਟੀ, ਉਹਨੇ ਇੱਕ ਗਿੱਦੜ ਚਿੱਠਾ ਲਿਖਤਾ ਜੀ ਪਹਿਲਾਂ ਤੁਸੀਂ ਸ਼ਰਤਾਂ ਮੰਨੋ ਸਾਡੀਆਂ। ਮਤਲਬ ਕੀ ਸੀ? ਚੱਲ ਸ਼ਰਤਾਂ ਵੀ ਕੁਛ ਵੀ ਹੋਣ, ਅਸੀਂ ਕਿਹਾ ਵੀ ਦਿੱਲੀ ਵਾਲਾ ਕੰਮ ਦਿੱਲੀ ਰਹਿ ਗਿਆ, ਹੁਣ ਦੁਬਾਰਾ ਏਕਤਾ ਕਰ, ਕੋਈ ਕਿਸੇ ਦੀ ਨਾ ਅਸੀਂ ਤੁਹਾਨੂੰ ਸ਼ਰਤ ਮਨਾਈਏ ਨਾ ਅਸੀਂ ਮੰਨੀਏ। ਅਸੀਂ ਜਵਾਬ ਦਿੱਤਾ। ਡੱਲੇਵਾਲ ਕਹਿੰਦਾ ਮੈਂ ਤਾਂ ਗੱਲ ਹੀ ਨਹੀਂ ਕਰਨੀ। ਏਕਤਾ ਨਾ ਹੋਣ ਦਾ ਜ਼ਿੰਮੇਦਾਰ ਬੰਦਾ ਕੌਣ ਹੈ? ਮੈਂ ਪ੍ਰੈਸ ਨੂੰ ਬੇਨਤੀ ਕਰਦਾ ਵੀ ਕਿਹੜਾ ਬੰਦਾ ਏਕਤਾ ਨਹੀਂ ਚਾਹੁੰਦਾ। ਬਰਨਾਲੇ ਦੇ ਵਿੱਚ ਵੱਡਾ ਇਕੱਠ ਹੋਇਆ, ਭਨੇਰ ਨੇ ਇਹ ਗੱਲ ਕਹੀ ਵੀ ਜੇ ਏਕਤਾ ਵਾਸਤੇ ਹੱਥ ਬੰਨਣੇ ਪੈ ਗਏ ਮੈਂ ਹੱਥ ਵੀ ਬੰਨੂਗਾ। ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ। ਰੂਦੂ ਸਿੰਘ ਵੀ ਕਹਿੰਦਾ ਵੀ ਹੱਥ ਬੰਨਣੇ ਪੈ ਗਏ ਹੱਥ ਬੰਨਾਂਗੇ, ਫਿਰ ਬੰਨ ਲਓ। ਸੁਣ ਲਓ ਮੇਰੀ ਗੱਲ, ਤੂੰ ਹੁਣ ਮੈਨੂੰ ਗੱਲ ਕਰ ਰਿਹਾ ਵੀ ਏਕਤਾ ਉਹਦੇ। ਡੱਲੇਵਾਲ ਨੇ ਕੀ ਕਿਹਾ? 5 ਵਾਰੀ ਲੋਕਾਂ ਦੇ ਹੱਥ ਖੜੇ ਕਰਾਏ, ਬੋਲੋ ਰਾਜਨੀਤਿਕ ਲੋਕਾਂ ਨੂੰ ਲੈ ਕੇ ਜਾਣਾ ਕਿ ਨਹੀਂ। ਹੁਣ ਜਦੋਂ ਲੀਡਰ ਨਹੀਂ ਕਹਿ ਦੂਗਾ, ਲੋਕ ਤਾਂ ਮਗਰ ਨਹੀਂ ਕਹਿਣਗੇ, ਫਿਰ ਦੋਸ਼ੀ ਕੌਣ ਹੈ ਇਸ ਗੱਲ ਦਾ ਵੀ ਜਿਹੜਾ ਏਕਤਾ ਨਹੀਂ ਹੋਣ ਦਿੰਦਾ? ਅਸੀਂ ਤਾਂ ਤਿਆਰ ਸੀ। ਜਦੋਂ ਪਹਿਲਾਂ ਵਾਲਾ ਅੰਦੋਲਨ ਲੜਿਆ ਉਦੋਂ ਤੁਸੀਂ ਕਿਹਾ ਕਿ ਰਾਜਨੀਤਿਕ ਬੰਦਾ ਇੱਥੇ ਨਹੀਂ ਆਊਗਾ। ਬਿਲਕੁਲ। ਰਵਨੀਤ ਸਿੰਘ ਬਿੱਟੂ ਤੁਹਾਡੇ ਉੱਥੇ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਗਏ, ਉਹਨਾਂ ਦਾ ਤੁਸੀਂ ਵਿਰੋਧ ਕਰਿਆ। ਉਹਨਾਂ ਦੇ ਨਾਲ ਕੁਲਵੀਰ ਸਿੰਘ ਜੀ ਗਏ, ਉਹਨਾਂ ਦਾ ਵੀ ਵਿਰੋਧ ਕਰਿਆ। ਜਿਹੜਾ ਰਾਜਨੀਤਿਕ ਲੀਡਰ ਪਹਿਲਾਂ ਵਾਲੇ ਅੰਦੋਲਨ ਦੇ ਵਿੱਚ ਗਿਆ ਤੁਸੀਂ ਉਹਨਾਂ ਦਾ ਵਿਰੋਧ ਕਰਿਆ, ਫਿਰ ਹੁਣ ਕਿਉਂ ਰਾਜਨੀਤਿਕ ਲੀਡਰ ਉਹਨਾਂ ਇਸ ਅੰਦੋਲਨ ਦਾ ਹਿੱਸਾ ਬਣਨਾ? ਖੜ ਜਾ ਮੇਰੀ ਗੱਲ ਤਾਂ ਸੁਣੋ। ਮੈਂ ਕਹਿੰਦਾ ਸੀ ਕਿਹਾ ਵੀ ਕਿਸੇ ਰਾਜਨੀਤਿਕ ਬੰਦੇ ਨੂੰ ਬੋਲਣ ਨਹੀਂ ਦੇਵਾਂਗੇ, ਢਿੱਲੋਂ ਬਿਲਕੁਲ ਕਰਿਆ, ਬੋਲਣ ਵੀ ਨਹੀਂ ਦਿੱਤਾ। ਸੁਣ ਲੈ ਮੇਰੀ ਗੱਲ। ਡੱਲੇਵਾਲ ਕਹਿੰਦਾ ਵੀ ਰਾਜਨੀਤਿਕ ਲਿਜਾਣੇ ਕਿ ਨਹੀਂ ਲਿਜਾਣੇ, ਤਾਂ ਇਹਨੇ ਲੱਖਾ ਕੇ ਬੋਲਣ ਦਿੱਤਾ। ਉਹ ਵੀ ਉਹਨੇ ਸਾਡੇ ਨਾਲ ਇਲੈਕਸ਼ਨ ਲੜੀ ਹੈ। ਮਾਤਲ ਲੱਖੇ ਸਿਧਾਣੇ ਨੇ ਅਸੀਂ ਟਿਕਟ ਦਿੱਤੀ, ਲੈ ਲਓ, ਯਾਦ ਕਹਿ ਦੋ ਸਾਤੋਂ ਬਾਹਰ ਕੋਈ ਲੜ ਲਿਆ, ਉਹ ਲੜੀ ਹੈ। ਲੱਖਾ ਤਾਂ ਇਸ ਚੀਜ਼ ਨੂੰ ਮੰਨਦੇ ਨਹੀਂ, ਕਹਿੰਦਾ ਮੈਂ SSM ਦਾ ਹਿੱਸਾ ਹੀ ਹੈ। ਨਹੀਂ ਜਾਂ ਨਾ ਸਾਡਾ ਹਿੱਸਾ ਨਾ ਹੋਵੇ ਕਿ ਫਿਰ ਸਾਡੇ ਹਿੱਸੇ ਵਾਲੇ ਜਿਹੜੇ ਰਾਜਨੀਤਿਕ ਉਹ ਨਹੀਂ ਉੱਥੇ ਡੱਲੇਵਾਲ ਸੱਦਣੇ। ਉਹ ਲੱਖਾ ਇਲੈਕਸ਼ਨ ਤਾਂ ਲੜੀ ਹੈ ਨਾ, ਉਹਨੂੰ ਕਿਉਂ ਬੋਲਣ ਦਿੱਤਾ? ਮਤਲਬ ਉਹ ਸਾਰੀ ਮੈਂ ਕਹਿੰਦਾ ਅਗਵਾਈ ਕਰ ਰਿਹਾ ਅੰਦੋਲਨ ਦੀ, ਇਸ ਵਕਤ ਨਾਲ ਰਹਿੰਦਾ। ਲੱਖੇ ਦਾ ਵੀ ਵਿਰੋਧ ਹੋਇਆ? ਨਹੀਂ ਮੈਂ ਤਾਂ ਡੱਲੇਵਾਲ ਤੇ ਸਵਾਲ ਹੈ ਮੇਰਾ। ਵਿਰੋਧ ਤਾਂ ਨੌਜਵਾਨ ਥੱਲੇ ਕਰਦਾ, ਉਹ ਅੱਡ ਗੱਲ ਹੁੰਦੀ ਹੈ ਵੀ ਉਹ ਕਿਉਂ ਬੋਲਿਆ। ਏਕਤਾ ਦਾ ਜੇ ਭਗੌੜਾ ਹੈ ਮੈਨੂੰ ਕਹਿਣਾ ਪਊਗਾ ਡੱਲੇਵਾਲ। ਅਸੀਂ ਭਗੌੜੇ ਨਹੀਂ ਹੈਗੇ।
ਅਸੀਂ ਹੁਣ ਵੀ ਏਕਤਾ ਚਾਹੁੰਦੇ ਹਾਂ, ਏਕਤਾ। ਮੈਂ ਫਿਰ ਐਤਕੀ ਵਾਲੀ ਮੀਟਿੰਗ 'ਚ ਮੈਂ ਪੂਰਾ ਮੱਥ ਕੇ ਗਿਆ, ਮੈਨੂੰ ਬੜੀ ਵੱਡੀ ਚਿੰਤਾ ਵੀ ਵੱਡਾ ਅੰਦੋਲਨ ਚੱਲ ਪਿਆ, ਜੇ ਏਕਤਾ ਨਹੀਂ ਹੁੰਦੀ ਅੰਦੋਲਨ ਨਹੀਂ ਜਿੱਤ ਸਕਦੇ। ਮੈਂ ਸਮਝ ਲੈ ਪੂਰੀ ਕਰਕੇ ਗੱਲ ਮੈਂ ਕਰਕੇ ਗੱਡੀ ਜਿਹੜੇ ਛੋਟਾ ਭਾਈ ਮੈਨੂੰ ਕਹਿੰਦਾ ਕੀ ਮੱਥ ਕੇ ਆਇਆ, ਮੈਂ ਕਿਹਾ ਮੈਂ ਇੱਕ ਗੱਲ ਮੱਥ ਕੇ ਆਇਆ ਜੀ, ਕਮੇਟੀ ਬਣ ਗਈ, ਕਮੇਟੀ ਏਕਤਾ ਕਰ ਲੂਗੀ, ਏਕਤਾ ਕਰਕੇ ਉਹ ਅੰਦੋਲਨ ਚੱਲੀ ਜਾਊ, ਅੰਦੋਲਨ ਕੋਈ ਹਟਾਉਣਾ ਨਹੀਂ। ਕਿਉਂ ਜੇ ਇੱਕ ਅੰਦੋਲਨ ਸਾਡਾ ਵਿੱਢਿਆ ਸੀ, ਥੋੜ੍ਹੀ ਵੀ ਥੱਲੇ ਲਾਉਣਾ ਬੰਦਾ ਅੰਦੋਲਨ ਪਿੱਛੇ ਹਟਾਉਣਾਗਾ। ਤਾਂ ਕਹਿੰਦਾ ਵੀ ਕੀ ਕਹੇਗਾ, ਮੈਂ ਕਮੇਟੀ 'ਤੇ ਜ਼ੋਰ ਦਿਓ। ਜੋ ਮੇਰੀ ਵਾਰੀ ਆਈ ਮੈਂ 30 ਕੁ ਬੰਦਿਆਂ ਬਾਅਦ ਬੋਲਿਆ ਬੰਦੇ ਆ ਸਾਡੇ ਆਗੂਆਂ ਦਾ, ਕਹਿੰਦੇ ਰੂਲ ਸਿੰਘ ਤੂੰ ਦੱਸ। ਮੈਂ ਕੁਛ ਨਹੀਂ ਕਹਿਣਾ ਵੀ ਕੀ ਕਰਨਾ, ਮੈਂ ਕਮੇਟੀ ਦੇ ਹੱਕ 'ਚ ਸੀਨੀਅਰ ਲੀਡਰਾਂ ਦੀ ਕਮੇਟੀ ਬਣਾ ਦੂੰ ਅਤੇ ਜਾ ਕੇ ਡੱਲਿਆਂ ਨਾਲ ਗੱਲ ਕਰਨ, ਡੱਲਿਆਂ ਗੱਲ ਕਰਕੇ ਫਿਰ ਆਪਾਂ 2 ਮੀਟਿੰਗਾਂ ਸੱਦੀਏ, ਅੰਦੋਲਨ ਇਹ ਚੱਲਦਾ ਰਹੂ। ਜੇ ਆਪਣਾ ਇਹ ਫੈਸਲਾ ਹੋ ਜਾਂਦਾ ਵੀ ਸਾਰੇ ਜਿਹੜੇ ਕਿਤੇ ਰਸਤੇ ਘੇਰਨੇ ਨੇ ਇਸ ਨੂੰ ਘੇਰ ਲਾ ਕੇ ਕੋਈ ਫਰਕ ਨਹੀਂ ਪੈਂਦਾ, ਸਾਰੇ ਸਰਬਸੰਮਤੀ ਹੋ ਗਈ ਉਸ ਗੱਲ 'ਤੇ, ਕਮੇਟੀ ਬਣ ਗਈ। ਕਮੇਟੀ ਦੇ ਵਿੱਚ ਸੀਨੀਅਰ ਲੀਡਰਸ਼ਿਪ ਸੀ ਪਾਤੇ। ਹੁਣ ਇੱਕ ਤਾਂ ਉਹਨਾਂ ਨੇ ਸਾਡੀ ਲੀਡਰਾਂ ਨੇ ਗੱਲ ਕਰਨੀ ਹੈ ਵੀ ਕਿੰਨਾ ਛੇਤੀ ਕਰ ਸਕਦੇ। ਇੱਕ ਮੈਂ ਤੁਹਾਡੇ ਰਾਹੀਂ ਵੀ ਕਹਿਣਾ 5 ਮੈਂਬਰੀ ਕਮੇਟੀ ਡੱਲੇਵਾਲ ਸਾਹਿਬ ਨੇ ਵੀ ਬਣਾਈ ਹੋਈ ਹੈ ਗੱਲਬਾਤ ਵਾਸਤੇ। ਉਹ ਡੱਲੇਵਾਲ ਉਹਨਾਂ ਨੂੰ ਆਦੀ 5 ਮੈਂਬਰੀ ਕਮੇਟੀ ਕਹਿੰਦੇ 5-6 ਉਹਨਾਂ ਨੇ ਮਰ ਜਾ ਕੇ ਉਹਨਾਂ ਨਾਲ ਗੱਲ ਕਰ ਲਓ ਤਾਂ ਏਕਤਾ ਹੋ ਸਕਦੀ ਹੈਗੀ। ਇਹੀ ਜਦੋਂ ਮੁੰਡੇ ਦੀ ਡੈਥ ਹੁੰਦੀ ਆ, ਮੁੰਡਾ ਅੱਜ ਸ਼ੁਭਕਰਮਨ ਜਿਹੜਾ ਕਿ ਵੱਲੋਂ ਦਾ ਹੈਗਾ, ਤੁਹਾਡੇ ਇਲਾਕੇ ਦਾ ਹੈਗਾ ਉਹ ਮੁੰਡਾ, ਉਹ ਅੱਜ 5 ਦਿਨ ਹੋ ਗਿਆ ਪੋਸਟਮਾਰਟਮ ਨਹੀਂ ਹੋ ਰਿਹਾ ਉਹਦਾ, ਉਸ ਨੂੰ ਲੈ ਕੇ ਤੁਹਾਡੀ ਕੀ ਵਿਚਾਰ ਆ, ਤੁਹਾਡਾ ਕੀ ਸਟੈਂਡ ਆ ਉਸ ਡੈਥ ਦੇ ਉੱਪਰ ਜਿਹੜਾ ਮੁੰਡਾ ਉੱਥੇ ਲੜਦਾ ਸ਼ਹੀਦ ਹੋ ਗਿਆ? ਮੇਰਾ ਖਿਆਲ ਹੈ ਮੈਂ ਭਗਵੰਤ ਨੇ, ਮੁੱਖ ਮੰਤਰੀ ਨੇ ਇਸ ਅੰਦੋਲਨ ਦੇ ਵਿੱਚ ਵਿਚੋਲਗੀ ਕਰੀ ਹੈ। ਇੱਕ ਤਾਂ ਵਿਚੋਲਗੀ ਉਹਨੇ ਇਹ ਤਰੀਕੇ ਦੀ ਕਰਦਾ ਹੋਵੇ ਵੀ ਕਿਸਾਨਾਂ ਦੀਆਂ ਮੰਗਾਂ ਮੰਨੀ ਹੋ ਜਾਣ, ਇੱਕ ਵਿਚੋਲਗੀ ਸ਼ਾਇਦ ਐ ਕਰੀ ਜਾਂਦਾ ਵੀ ਕਿਸਾਨਾਂ ਨੂੰ ਕਟਾ ਕੇ ਲਿਆਵਾਂ ਸੈਂਟਰ ਸਰਕਾਰ ਤੋਂ, ਵੀ ਮੇਰੇ ਸਿਰ ਗੱਲ ਨਾ ਲੱਗੇ, ਉੱਥੇ ਕੁੱਟੇ ਜਾਣ। ਮੇਰਾ ਖਿਆਲ ਹੈ ਭਗਵੰਤ ਪੰਜਾਬ ਦਾ ਮੁੱਖ ਮੰਤਰੀ ਇਹ ਰਣਨੀਤੀ ਖੜਾ, ਉਹਨੇ ਉਹਦੀ ਐਲਾਨ ਕਰਤਾ ਸੀ, ਕਹਿੰਦਾ ਮੈਂ ਪਰਚਾ ਦਰਜ ਕਰੂੰ। ਫਿਰ ਡੇਰ ਕਿਉਂ ਕਰੀਏ? ਮਤਲਬ ਮੁੱਖ ਮੰਤਰੀ ਪਰਚਾ ਦਰਜ ਕਰਾ ਸਕਦਾ ਹੈਗਾ, ਠੀਕ ਹੈ। ਅਸੀਂ ਤਾਂ ਕੋਈ ਜਾ ਕੇ ਸਿੱਧਾ ਸਾਡੇ ਤੋਂ ਪਾਵਰ ਨਹੀਂ ਕੋਈ, ਅਸੀਂ ਪਰਚਾ ਦਰਜ ਕਰ ਦਾਂਗੇ। ਤਾਂ ਮੁੱਖ ਮੰਤਰੀ ਕਿਉਂ ਨਹੀਂ ਪਰਚਾ ਦਰਜ ਕਰਾਉਂਦਾ? ਮੈਂ ਪੁੱਛਣਾ ਚਾਹੁੰਦਾ ਉਹਨੂੰ, ਮਤਲਬ ਕਰਦਾ ਵੀ ਕਰਾਵੇ ਕਿ ਵੀ ਕਰੋ ਪਰਚਾ ਦਰਜ, ਪਰਚਾ ਹੋ ਜੇ ਨਾ ਉਹ ਨਾ ਗ੍ਰਹਿ ਬਣਾ ਸ਼ਾਹ ਨੂੰ ਫੜ ਸਕਦਾ ਕੋਈ, ਨਾ ਹਰਿਆਣੇ ਦੇ ਮੁੱਖ ਮੰਤਰੀ ਨੂੰ ਫੜ ਸਕਦਾ, ਨਾ ਉਹਨਾਂ ਦਾ ਜਿਹੜਾ ਸਟੇਟ ਦਾ ਗ੍ਰਹਿ ਮੰਤਰੀ ਉਹਨੂੰ ਫੜ ਸਕਦਾ। ਪਰ ਜਿਹੜੇ ਜਿੱਦੇ ਮੇਰੇ ਪੁੱਤ ਕੁਰਸੀ ਤੇ ਨਾ ਹੋਏ, ਵਿਰੋਧੀ ਧਿਰ ਹੋਈ, ਉਹਦੇ ਸਿੱਖਾਂ ਦੇ ਮਗਰ ਹੋਣਗੇ। ਜੱਜ ਭਗਵੰਤ ਪਰਚਾ ਦਰਜ ਕਰ। ਤੁਸੀਂ ਕੀ ਚਾਹੁੰਦੇ ਹੋ ਵੀ ਪੁਲਿਸ ਵਰਸਜ ਪੁਲਿਸ ਹੋ ਜੇ? ਪੁਲਿਸ ਕਿਵੇਂ? ਕਿਉਂਕਿ ਪਰਚਾ ਦਰਜ ਹੋਵੇ, ਪਰਚਾ ਦਰਜ ਹੋਊਗਾ। ਅਸੀਂ ਪੁਲਿਸ ਤੇ ਨਹੀਂ ਕਰਾਉਂਦੇ, ਮੇਰੀ ਗੱਲ ਤਾਂ ਹੁਣ ਅਸੀਂ ਪੁਲਿਸ ਤੇ ਪਰਚਾ ਨਹੀਂ ਦਰੂਗੇ। ਅਸੀਂ ਤਾਂ ਗ੍ਰਹਿ ਮੰਤਰੀ ਪੁਲਿਸ ਦਾ ਫੌਜ ਦਾ ਮਾਲਕ ਹੁੰਦਾ, ਚਾਹੇ ਉਹ ਸਟੇਟ ਦਾ ਹੋਵੇ ਚਾਹੇ ਉਹ ਸੈਂਟਰ ਦਾ ਹੋਵੇ। ਅਸੀਂ ਕਿਸੇ ਪੁਲਿਸ ਵਾਲੇ ਉਹਦਾ ਹੁਕਮ ਨਾਲ ਗੋਲੀ ਚਲਾਈ ਹੋਊ, ਜੇ ਚਲਾਈ ਹੋਊਗੀ, ਮੇਰਾ ਜਿੱਥੋਂ ਤੱਕ ਮੈਂ ਗੱਲ ਕਹਿਣਾਗਾ, ਜਿਹੜਾ ਮਤਲਬ ਸਾਡਾ ਕੰਮ ਵਾਲਾ ਬੰਦਾ। ਅਜੇ ਤੱਕ ਤਾਂ ਪੋਸਟਮਾਰਟਮ ਹੀ ਨਹੀਂ ਹੋਇਆ, ਤੁਸੀਂ ਕਿਵੇਂ ਸ਼ੋਅ ਕਰ ਸਕਦੇ ਗੋਲੀ ਲੱਗ ਕੇ ਬੰਦਾ? ਜੇ ਉਹ ਪਰਚਾ ਦਰਜ ਕਰਦੇ ਮੁੱਖ ਮੰਤਰੀ ਹੋ ਜੂਗਾ ਉਹਦੀ। ਜੇ ਉਹਨੇ ਕਰੋੜ ਰੁਪਈਆ ਦਾ ਵੀ ਐਲਾਨ ਕਰਤਾ, ਮੈਂ ਕਿਹਾ ਵੀ ਚੰਗੀ ਗੱਲ ਹੈ, ਚੱਲ ਪਰਿਵਾਰ ਨੂੰ ਸਹਾਇਤਾ ਤਾਂ ਮਿਲੀ, ਬੱਚੇ ਰੋਟੀ ਖਾਂਦੇ ਰਹਿ ਜਾਣਗੇ, ਭੈਣਾਂ ਬਹਿਆਂ ਜਾਣਗੀਆਂ। ਜੇ ਮੁੱਖ ਮੰਤਰੀ ਪਰਚਾ ਦਰਜ ਕਰਵਾ ਦੇ ਤਾਂ ਮਸਲਾ ਹੱਲ ਹੋ ਗਿਆ। ਕਿ ਉਹ ਤਾਂ ਕਿਤੇ ਇਹ ਤਾਂ ਨਹੀਂ ਹੈਗਾ ਵੀ ਇਸ ਵਾਰ ਗਾਤਰਿਆਂ ਵਾਲੇ ਅਗਵਾਈ ਕਰ ਰਹੇ ਆ, ਕਾਮਰੇਡ ਵਰਸ ਸਿੱਖ ਵਾਲਾ ਮੁੱਦਾ ਜਿਹੜਾ ਚੱਲਿਆ ਪਿਛਲੇ ਅੰਦੋਲਨ 'ਚ, ਇਹ ਤਾਂ ਨਹੀਂ ਕਿਤੇ ਮਨ ਦੇ ਵਿੱਚ ਕੋਈ ਵਿਚਾਰਧਾਰਾ ਆ ਰਹੀ ਵੀ ਇਸ ਵਾਰ ਤਾਂ ਕੇਸਰੀ ਝੰਡਿਆਂ ਦੀ ਅਗਵਾਈ ਥੱਲੇ ਅੰਦੋਲਨ ਲੜਿਆ ਜਾ ਰਿਹਾ? ਢਿੱਲੋਂ ਮੰਝੇ ਤੇਰੇ ਸਵਾਲ ਕਰਨਾ ਪੁੱਠੇ ਸਵਾਲ ਕਰਨੇ ਬਹੁਤ ਮਾੜੀ ਗੱਲ ਹੁੰਦੀ ਹੈ ਪੱਤਰਕਾਰ ਨੂੰ। ਨਹੀਂ ਅਸੀਂ ਨਹੀਂ ਇਹ ਤਾਂ ਸਵਾਲ ਪੁੱਛ ਰਹੇ ਆ। ਨਹੀਂ ਤੁਸੀਂ ਜਿਹੜਾ ਲਫ਼ਜ਼ ਵਰਤਿਆ ਹੈ, ਕੀ ਵਰਤਿਆ ਦੁਬਾਰੇ ਵਰਤ ਵੀ ਉਹ ਅਗਵਾਈ ਕਰ ਰਹੇ ਨੇ? ਨਹੀਂ ਇਸ ਵਾਰ ਨਹੀਂ ਇਹ ਜਿਹੜੀ ਗੱਲ ਉੱਥੇ ਸਾਡੇ ਸਵਾਲ ਨਹੀਂ, ਲੋਕਾਂ ਦੇ ਨਹੀਂ ਮੈਨੇ ਆਦਲ ਜਿਹੜੀ ਪੱਤਰਕਾਰੀ ਵਿਗਾੜ ਰਹੀ ਹੈ ਸਾਰੇ ਕੰਮ ਨੂੰ, ਉਹਨਾਂ ਦੇ ਸਵਾਲ ਨੇ। ਤੂੰ ਸਿੱਖਾਂ ਬਾਰੇ ਇਹ ਗੱਲ ਬੋਲਣ ਦਾ ਕੀ ਮਤਲਬ? ਜਿਹੜੀ ਗੱਲ ਤੁਸੀਂ ਬੋਲੀ ਹੈ। ਨਹੀਂ ਮੈਂ ਇੱਕ ਗੱਲ ਕਹਿਣਾ, ਜਿਹੜੀ ਲੋਕ ਗੱਲ ਕਰਦੇ ਨੇ ਤੁਸੀਂ ਲੋਕਾਂ ਦੇ ਨਾਲ ਅਸੀਂ ਨਹੀਂ ਤੂੰ ਮੇਰੀ ਗੱਲ ਸੁਣ ਲੈ। ਜਿਹੜਾ ਸਾਡੇ ਕਾਮਰੇਡਾਂ ਚੋਂ ਕੋਈ ਸਿੱਖਾਂ ਦੇ ਖਿਲਾਫ ਬੋਲੂ, ਉਹ ਕੋਈ ਕਾਮਰੇਡ ਹੀ ਨਹੀਂ। ਮੈਂ ਉਹਨੂੰ ਕੋਈ ਕਾਮਰੇਡ ਹੀ ਨਹੀਂ ਮੰਨਦਾ। ਜਿਹੜਾ ਕੋਈ ਸਿੱਖਾਂ ਚੋਂ ਮਤਲਬ ਕਾਮਰੇਡਾਂ ਦੇ ਖਿਲਾਫ ਬੋਲੂ, ਮੈਂ ਉਹਨੂੰ ਕੋਈ ਸਿੱਖ ਨਹੀਂ ਮੰਨਦਾ। ਉਹ ਸਰਕਾਰ ਦੇ ਟੌਟ ਬੰਦੇ ਨੇ, ਸਰਕਾਰ ਪੱਖੀ ਨੇ, ਉਹ ਸਾਡੇ ਅੰਦੋਲਨਾਂ ਨੂੰ ਖਰਾਬ ਕਰਨਾ ਚਾਹੁੰਦੇ ਨੇ। ਮਤਲਬ ਅਸੀਂ ਕਿਸੇ ਧਰਮ ਦੇ ਖਿਲਾਫ ਬੋਲੀਏ, ਕਿੰਨੀ ਮਾੜੀ ਗੱਲ ਹੈ, ਕਿਉਂ ਬੋਲਣਾ ਚਾਹੀਦਾ? ਅਸੀਂ ਸਤਿਕਾਰ ਨਾਲ ਘੱਡੀ ਹੋਈ ਹੈ, ਆਪਾਂ ਕਹਿ ਸਕਦੇ ਵੀ ਇੱਕ ਸਿੱਖ ਕੌਮ ਹੈ, ਸਿੱਖ ਕੌਮ ਬਾਰੇ ਬੋਲ ਸਕਦੇ ਹਾਂ। ਉਹ ਤੁਸੀਂ ਬਹੁਤ ਕਲੋਟਾ ਲਫ਼ਜ਼ ਬੋਲਿਆ, ਤੁਹਾਡਾ ਆ ਗਿਆ, ਮੈਂ ਨਹੀਂ ਦੁਬਾਰੇ ਕਹਿਣਾ ਚਾਹੁੰਦਾ। ਕਿਵੇਂ ਜਿਹੜਾ ਤੁਸੀਂ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਆ, ਉਸ ਤੇ ਵੀ ਥੋੜਾ ਸਪਸ਼ਟੀਕਰਨ ਲੈ ਲਈਏ। ਬੜੇ ਸਵੱਬ ਦੇ ਨਾਲ ਸਮਾਂ ਮਿਲਿਆ, ਜਿਹੜੀ ਵੀਡੀਓ ਨੂੰ ਲੈ ਕੇ ਤੁਹਾਡੇ ਮਨ 'ਚ ਵੀ ਗੁੱਸਾ ਹੈਗਾ ਵੀ ਵੀਡੀਓ ਕੱਟ ਕੇ ਕਿਉਂ ਪਾਈ? ਇੱਕ ਰਾਸ਼ਨ ਵੇਚਣ ਵਾਲੀ ਵੀਡੀਓ ਜਿਹੜੀ ਉਹ ਕੀ ਆ, ਪੂਰਾ ਸੱਚ ਕੀ ਆ? ਪੂਰਾ ਮੈਂ ਜਮਾ ਚਲਾ ਦੀ, ਜਿੱਥੇ ਕੋਈ ਪਰਵਾਹ ਨਾ ਕਰੀ। ਮੇਰਾ ਖਿਆਲ ਤੁਸੀਂ ਜੰਮੇ ਨਹੀਂ ਹੋਵੋਗੇ ਜਦੋਂ ਗਵਰਨ ਦਾ ਘਰੋਂ ਕਰਿਆ ਸੀ। ਮੇਰੇ ਖਿਆਲ ਮਕਸਦ
ਉਦੋਂ ਗਵਾਈ ਲੱਖੋਵਾਲ, ਭਵਿੰਦਰ ਮਾਨ, ਰਾਜੇਵਾਲ, ਮਤਲਬ ਮਨਜੀਤ ਕਾਦੀਆਂ ਤੇ ਗੁਰਬਚਨ ਸਿੰਘ ਭਾਮੀਆ, ਇਹ ਸਾਡੇ ਲੀਡਰ ਗਵਾਈ ਗਏ। ਇਹ ਗਵਰਨਰ ਘੇਰਿਆ ਸੀ ਲੈ। ਉਦੋਂ ਵੀ ਅਸੀਂ 3-4 ਮੰਗਾਂ ਲੈ ਕੇ ਗਏ ਸੀ। ਮੈਂ ਤਾਂ ਉਦੋਂ ਸਮਝ ਲਓ 2 ਰੁਪਈਆਂ ਦਾ ਮੈਂਬਰ ਸੀ ਜਥੇਬੰਦੀ ਦਾ। ਉਦੋਂ ਅਸੀਂ ਇੱਕ ਤਾਂ ਕਿਹਾ ਸੀਗਾ ਵੀ ਸਭ ਤੋਂ ਚੁੰਗੀ ਲਈ ਜਾਂਦੀ, ਕਿਉਂ ਲਈ ਜਾਂਦੀ ਹੈ, ਨਰਮੇ ਪਕਾ ਤੇ ਸਭ ਤੋਂ ਚੁੰਗੀ ਲੈਂਦੇ ਹੁੰਦੇ। ਇੱਕ 300 ਕਰੋੜ ਰੁਪਇਆ ਸਾਡਾ ਖਾਲਾ ਸੀ। ਇੱਕ ਸਾਡੇ ਅਸੀਂ ਬਿਜਲੀ ਦੇ ਬਿੱਲ ਬੰਦ ਕਰੀ, ਸਾਡੇ ਕਨੈਕਸ਼ਨ ਕੱਟੇ ਜਾਂਦੇ ਸੀਗੇ। ਇੱਕ ਸਾਨੂੰ ਕਰਜ਼ੇ 'ਚ ਫੜ ਕੇ ਅੰਦਰ ਬੰਦ ਕੀਤਾ ਸੀ। ਜੋ ਗਵਰਨਰ ਕਰੋਗੇ ਬਾਗ ਦੇ ਗਵਰਨਰ 2-3 ਮੀਟਿੰਗਾਂ ਹੋਈਆਂ ਸਾਡੇ ਲੀਡਰਾਂ ਦੀਆਂ। ਉਹ ਕਹਿੰਦਾ ਜਿੰਨਾ ਚੱਕਰੇ ਗਵਰਨਰੀ ਰਾਜ ਰਹੂਗਾ 4 ਗੱਲਾਂ ਤੁਹਾਨੂੰ ਕੁਛ ਨਹੀਂ ਕੋਈ ਕਹੂਗਾ। ਜਿੱਦੇ ਕੋਈ ਸਰਕਾਰ ਬਣ ਗਈ, ਮੈਂ ਮਾਫ ਨਹੀਂ ਕਰ ਸਕਦਾ ਕੋਈ ਚੀਜ਼। ਜਿੱਦੇ ਸਰਕਾਰ ਬਣ ਗਈ ਉਹਦੇ ਅੱਗੇ ਥੋੜਾ ਸਰਕਾਰ ਨਾਲ ਸਮਝੌਤਾ ਹੋ ਜਾਊਗਾ। ਤੇ ਰਾਜਨੀਤਿਕ ਲੋਕਾਂ ਨੇ ਜੋ ਕਾਲੀ ਹੁਣ ਕਾਂਗਰਸ ਸੀ, ਇਹ 4 ਦਿਨ ਹੋਰ ਬੈਠੇ ਰਹਿੰਦੇ ਜੀ। ਇਹ ਜੀ ਮਹੀਨਾ ਹੋਰ ਬੈਠੇ, ਪਿਛਲੇ ਅੰਦੋਲਨ ਵਾਰੀ ਹੋਇਆ ਵੀ ਮੇਰੀ ਗੱਲ ਤਾਂ ਸੁਣ, ਬੈਠੇ ਰਹਿੰਦੇ ਜੀ। ਉੱਥੇ ਉਦੋਂ ਕੁਛ ਰਾਸ਼ਨ ਬਚ ਗਿਆ ਸੀਗਾ, ਠੀਕ ਹੈ ਨਾ ਗੱਲ। ਮੈਂ ਉਹ ਗੱਲ ਕਹੀ ਸੀ ਵੀ ਉਹ ਰਾਸ਼ਨ ਸੀ, ਮੈਂ ਹੁਣ ਵੀ ਨਹੀਂ ਮੁੱਕਰਦਾ ਸੀ, ਵੇਚ ਕੇ ਆਇਆ ਕਰਕੇ ਮਤਲਬ ਉੱਥੇ ਵੇਚ ਕੇ। ਮੈਂ ਕਹਿੰਦਾ ਸਾਰੀ ਵੀਡੀਓ ਪਾ ਦੇ, ਮੈਨੂੰ ਕੋਈ ਇਤਰਾਜ਼ ਨਹੀਂ ਜਸਕਬੀਰ ਤੇ, ਸਾਰੀ ਵੀਡੀਓ ਪਾ ਦੇ। ਪਰ ਉਹਨੇ ਕੱਟ ਕੇ ਕੱਲੀ ਪਾਈ ਕਿ ਯਾਰ ਪੈਸੇ ਕਮਾਉਣ ਦੇ ਮਾਰੇ। ਅੱਗੇ ਉਹ ਮੈਂ ਕਹਿੰਦਾ ਹੁੰਦਾ, ਮੇਰੀ ਗੱਲ ਤਾਂ ਸੁਣ, ਗੁੱਸਾ ਨਾ ਹੁਣ ਮੇਰੀ ਗੱਲ ਕਰਿਓ ਗੱਲ ਦਾ। ਅੱਗੇ ਮੇਰੀ ਗੱਲ ਤਾਂ ਸੁਣ, ਜਿਹੜਾ ਜੱਟ ਨਹੀਂ ਮੇਰੀ ਗੱਲ ਸੁਣ, ਜਿਹੜਾ ਜੱਟ ਘੋੜੀ ਰੱਖਦਾ ਐਂ ਕਹਿੰਦੇ ਜੱਟ ਘੋੜੀ ਉਹ ਰੱਖ ਸਕਦਾ ਜਿਹੜਾ ਇੱਕ ਹੱਥ ਦੀ ਕਮਾਈ ਘੋੜੀ ਨੂੰ ਖਵਾਊਗਾ। ਅੱਜ ਬਣਾ ਕੇ ਚੈਨਲ ਹਰ ਇੱਕ ਕੋਲੇ ਵੱਡੀਆਂ ਵੱਡੀਆਂ ਗੱਡੀਆਂ ਹੈ, ਫਿਰ ਵੈਸੇ ਹੀ ਬਣਦੇ ਨਾ, ਹੋਰ ਕੀ ਬਣਦਾ, ਪੁੱਠੀਆਂ ਸਿੱਧੀਆਂ ਗੱਲਾਂ ਕਹਾ ਕੇ। ਸੁਖਬੀਰ ਕੋਲੇ ਵੀ ਗੱਡੀ ਹੈ, ਮਤਲਬ ਜੇ ਆਪਾਂ ਕਹੀਏ ਉਹ ਸੁਖਬੀਰ ਮਤਲਬ ਹੋਰ ਦਾ ਸੌਕਲੀ ਵਾਹੀ ਤਾਂ ਕਰਦਾ ਨਹੀਂ, ਮੈਨੂੰ ਲੱਗਦਾ ਉਹ ਲੱਗਣ ਤੇ ਉਹ ਮੇਰੇ ਵਰਗੇ ਬੁੱਢੇ ਲੀਡਰਾਂ ਦੀਆਂ ਤੋੜ ਕੇ ਪਾਉਣੀਆਂ ਤੇ ਫਿਰ ਉਹਨੇ ਚੱਲਣਾ, ਫਿਰ ਗੁੱਸਾ ਤਾਂ ਆਊਗਾ ਹੀ। ਮੈਂ ਕਹਿੰਦਾ ਸਾਰੀ ਵੀਡੀਓ ਪਾ ਦੇ, ਚਲੋ ਮੈਨੂੰ ਕੋਈ ਗੁੱਸਾ ਨਹੀਂ ਹੋਊਗਾ, ਸਾਰੀ ਸੁਣੇ। ਹੁਣ ਮੱਕੜ ਹੈ, ਸੀਨੀਅਰ ਲੀਡਰ ਹੈ, ਸਿਆਣਾ ਬੈਣਾ ਬੰਦਾ, ਫਿਰ ਕਦੇ ਮੂਹਰੇ ਕਰਦਾ ਰੂਦੂ ਕਹਿੰਦਾ ਵੀ ਰਾਥਲ ਵੇਚਿਆ, ਤੂੰ ਮੇਰੇ ਨਾਲ ਗੱਲ ਕਰ ਲੈਗਾ। ਵੇਚਿਆ ਤਾਂ ਹੈ ਨਾ ਫਿਰ। ਮੈਂ ਕਦੋਂ ਕਹਿੰਦਾ ਵੀ ਉਹ ਚ ਹੋਇਆ ਮਤਲਬ ਨਹੀਂ, ਖੜ ਜਾ ਮੇਰੀ ਗੱਲ ਤਾਂ ਸੁਣ ਵੀ ਉਹ ਪੁਰਾਣਾ ਅੰਦੋਲਨ ਹੈ। ਮੈਨੂੰ ਮੱਕੜ ਪੁੱਛ ਲਈ ਪ੍ਰਧਾਨ ਜੀ ਕਦੋਂ ਗੱਲ ਹੋਈ ਹੈ, ਨਹੀਂ ਉਹ ਜੋੜਦੇ ਨੇ ਇਸ ਨਾਲ ਇਸ ਨਾਲ ਦਿੱਲੀ ਵਾਲੇ ਅੰਦੋਲਨ ਨਾਲ, ਦਿਖਾਉਂਦੇ ਨੇ ਵੀ ਉਹਦੇ ਨਾਲ ਜੋੜ ਦਈਏ। ਮੈਂ ਕਹਿੰਦਾ ਉਹਦੇ ਨਾਲ ਜੁੜ ਜੇ ਗੱਲ, ਸਾਨੂੰ ਕੀ ਇਤਰਾਜ਼ ਹੈ ਉਸ ਗੱਲ। ਇਹਦੇ ਚੋਂ ਕੀ ਕੁਝ ਵੇਚਤਾ? ਕੁਝ ਨਹੀਂ ਵੇਚ, ਕੀ ਵੇਚਣਾ ਸੀਗਾ? ਕਿੰਨੇ ਕੁ ਪੈਸਿਆਂ ਦਾ ਵੀ ਕਾਫੀ ਰੌਲਾ ਨਾ, ਕੋਈ ਰੌਲਾ ਨਹੀਂ। ਕਦੇ ਪਿਆ ਦੱਸੋ? ਜਿਹੜੇ ਕਹਿੰਦੇ ਪਿਛਲੇ ਅੰਦੋਲਨ ਦੇ ਵਿੱਚ ਪੈਸੇ ਇਕੱਠੇ ਹੋਏ ਸੀ, ਉਹਨਾਂ ਦਾ ਹਜੇ ਹਿਸਾਬ ਬਿਲਕੁਲ ਸਾਰਾ ਹਿਸਾਬ ਕਿਤਾਬ ਸਾਡੇ ਕੋਲੇ, ਸਾਡੇ ਸਾਰਾ ਹਿਸਾਬ। ਕਿੰਨੇ ਕੁ ਪੈਸੇ ਇਕੱਠੇ ਹੋ ਗਏ? 7 ਕਰੋੜ ਰੁਪਇਆ ਇਕੱਠਾ ਹੋਇਆ ਸੀ। 6 ਕਰੋੜ ਲੱਗ ਗਿਆ, ਕਰੋੜ ਹੈਗੇ 6 ਕਰੋੜ ਕਾਹਦੇ ਤੇ ਲੱਗ ਗਿਆ? ਜੋ ਖਰਚਾ ਉੱਥੇ ਜਨਰਲ ਖਰਚਾ ਹੁੰਦਾ ਸੀ, ਮੈਂ ਦਾ ਸਪੀਕਰ ਤੇ ਹੋਰ ਸਾਰੇ ਖਰਚੇ ਹੁੰਦੇ ਸੀ, ਉਹ ਅਸੀਂ ਲਿਸਟ ਜਾਰੀ ਕਰਤੀ ਆ, ਸਾਰੀ ਕਰੀ ਆ, ਸਾਨੂੰ ਕੋਈ ਦਿੱਕਤ ਨਹੀਂ ਇਸ ਗੱਲ ਦਾ ਕੋਈ। ਮੈਂ ਪਰ ਲੋਕ ਤਾਂ ਇਹ ਕਹਿੰਦੇ ਨੇ, ਕਹਿੰਦੇ ਕਿ ਵੀ ਇਹਨਾਂ ਨੇ ਕਿਸੇ ਨੂੰ ਰੋਟੀ ਤੱਕ ਨਹੀਂ ਖਵਾਈ, ਉਹ ਵੀ ਕਾਰ ਸੇਵਾ ਦਾ ਲੰਗਰ ਚੱਲਦੇ ਰਹੇ ਨੇ। ਉਹ ਲੋਕ ਤਾਂ ਮੇਰਾ ਖਿਆਲ ਹੈ ਬਾਬੇ ਨਾਨਕ ਨੂੰ ਨਹੀਂ ਬਖਸ਼ਿਆ ਸੀ। ਮਤਲਬ ਉਹ ਕਹਿੰਦੇ ਕਰਾਹੇ ਪਾਉਂਦਾ ਹੈ, ਲੋਕ ਨਹੀਂ ਕਿਸੇ ਨੂੰ ਬਖਸ਼ਦੇ ਹੁੰਦੇ, ਚੰਗੇ ਕੰਮ ਕਰ ਰਹੇ ਉਹ ਨਹੀਂ ਬਖਸ਼ਦੇ ਹੁੰਦੇ, ਲੋਕ ਬਾਰੇ ਹੁੰਦੇ ਨੇ। ਲੋਕ ਨਹੀਂ, ਬਦਮਾਸ਼ ਸ਼ਰਾਰਤੀ ਉਹ ਨਹੀਂ ਬਖਸ਼ਦੇ, ਸਾਰੇ ਲੋਕ ਨਹੀਂ। ਜਿਹੜੇ ਗਲਤ ਗੱਲਾਂ ਕਰਦੇ ਨੇ ਉਹ ਸ਼ਰਾਰਤੀ ਹੁੰਦੇ, ਹੋਰ ਕੀ ਹੁੰਦੇ ਨੇ? ਜਿਹੜੇ ਸਵਾਲ ਕਰਦੇ ਨੇ ਨਹੀਂ ਸਵਾਲ ਤਾਂ ਕੋਈ ਮਾੜੀ ਨਹੀਂ। ਮੈਂ ਕਹਿੰਦਾ ਤੂੰ ਮੈਥੋਂ ਕੋਈ ਸਵਾਲ ਪੁੱਛ, ਬਿਲਕੁਲ ਕਹੂੰਗਾ ਸ਼ਰਾਰਤ। ਮੈਂ ਪੱਤਰਕਾਰ ਹੈ, ਸਵਾਲ ਪੁੱਛਣਾ ਤੂੰ ਜਿੰਨਾ ਹੀ ਮੈਥੋਂ ਵਿੰਗਾ ਟੇਢਾ ਪੁੱਛ, ਹੱਕ ਬਣਦਾ ਤੇਰਾ, ਤੈਨੂੰ ਮੌਲਿਕ ਅਧਿਕਾਰ ਹੈ ਤੇਰਾ, ਠੀਕ ਹੈ। ਗੁੱਸਾ ਆਉਂਦਾ ਕਦੇ? ਗੁੱਸਾ ਜਦੋਂ ਕੋਈ ਬੰਦਾ ਵਿੰਗਾ ਟੇਢਾ ਕੰਮ ਕਰਦਾ, ਗੁੱਸਾ ਤਾਂ ਆ ਹੀ ਜਾਂਦਾ। ਇਹੀ ਹੈ ਨਾ, ਇਹੀ ਮੈਂ ਸੁਖਬੀਰ ਪੱਤਰਕਾਰਾਂ ਤੇ ਆਉਂਦਾ ਕਦੇ ਗੁੱਸਾ? ਨਹੀਂ, ਪੱਤਰਕਾਰ ਤੇ ਕੋਈ ਗੁੱਸਾ ਨਹੀਂ ਮੇਰਾ, ਨਾ ਕਿਸੇ ਤੇ ਕੋਈ ਹੈਗਾ ਐ ਗੁੱਸਾ। ਮੇਰੀ ਗੱਲ, ਅਸੀਂ ਤਾਂ ਹਰ ਇੱਕ ਦਾ ਉੱਥੇ ਸਤਿਕਾਰ ਕਰਿਆ, ਕੋਈ ਪੱਤਰਕਾਰ ਬਾਕੀ ਕਹਿੰਦੇ ਗੁੱਸਾ ਬਹੁਤ ਹੁੰਦਾ ਰੋਲ। ਨਹੀਂ ਸ਼ੀਸ਼ੇ ਸ਼ੂਸ਼ੇ ਆਪ ਹੀ ਭੰਨ ਦਿੰਦੇ ਨੇ ਗੱਡੀਆਂ। ਨਹੀਂ ਮੈਂ ਕਿਉਂ ਬੋਲੂ ਪੁਲਿਸ ਵਾਲੇ ਨੇ ਭੰਨਿਆ, ਮੈਂ ਕਿਉਂ ਬੋਲੂਗਾ ਪੁਲਿਸ ਵਾਲੇ ਨੇ ਭੰਨਿਆ, ਮੈਂ ਕਿਉਂ ਬੋਲੂਗਾ? ਕਹਿੰਦੇ ਗੱਭਰੂ ਖੜ ਜਾ, ਪੁਲਿਸ ਵਾਲੇ ਪਵਾ ਕੇ ਦਿੱਤਾ, ਕਹਿੰਦੇ ਦਿੱਤਾ ਸੀ ਪੁਲਿਸ ਵਾਲੇ ਪਵਾ ਕੇ ਦਿੱਤਾ ਸੀ ਸਰ, ਨਹੀਂ ਸ਼ੀਸ਼ਾ ਪਵਾ ਕੇ ਦਿੱਤਾ, ਕਹਿੰਦਾ ਇਹ ਗੱਲ ਸਾਹਮਣੇ ਆਈ। ਨਹੀਂ ਜੇ ਉਹਨਾਂ ਨੇ ਭੰਨਿਆ ਸਾਹਮਣੇ ਦਾ, ਸਾਹਮਣੇ ਤੋਂ ਛੱਡ ਗੱਲ ਢਿੱਲੋਂ। ਉਹ ਜਦੋਂ ਆਪਣਾ ਲਾਲ ਕਿਲ੍ਹਾ ਨਿਬੜ ਗਿਆ ਸੀ, ਝੰਡਾ ਚੜਾਉਣ ਵਾਲਾ ਸਾਰਾ ਕੁਝ ਹੋ ਗਿਆ ਸੀਗਾ, ਮੇਰੀ ਪਤਾ ਨਹੀਂ ਮੋਦੀ ਗੁਜਰਾਤ, ਸ਼ਾਹ ਗੁਜਰਾਤ, ਡਾਨੀ ਗੁਜਰਾਤ, ਬਾਨੀ ਗੁਜਰਾਤ, ਇੱਕ ਉੱਥੋਂ ਟੀਮ ਲਿਆਂਦੀ। ਟੀਮ ਲਿਆਂਦੀ, ਮੇਰੀ ਗੱਡੀ ਉਸ ਦਿਨ ਉੱਥੇ ਦਿਖਾਤੀ ਉਹਨੇ, ਭੈਣ ਕਿਵੇਂ ਦਿਖਾਈ। ਅੱਛਾ, ਮੇਰਾ ਥੋੜੇ ਪੱਤਰਕਾਰ ਨਹੀਂ ਨਾ ਬਿਲਕੁਲ ਵੀ ਨਹੀਂ। ਮੈਂ ਤਾਂ ਜਿਹੜਾ ਰਸਤਾ ਸੀ ਤੈਅ ਕਰੇ ਸੀ ਉੱਥੇ ਗਏ ਸੀਗੇ, ਉੱਥੇ ਕੌਣ ਦੀ ਦਿਖਾਤੀ। ਮੈਂ ਵੀ ਹੈਰਾਨ, ਮੈਨੂੰ ਮੈਂ ਦੇਖੀ ਵੀਡੀਓ, ਮੈਂ ਕਿਹਾ ਇਹ ਕਿਵੇਂ ਕਰਤੀ ਉਸ ਡੇਟ। ਉਹ ਤੇ ਜਿਹੜਾ ਮੇਰੇ ਕਨਾਲ ਲੀਡਰ ਜਿਹੜਾ ਰਹਿੰਦਾ ਉਹ ਡਰ ਗਿਆ, ਕਹਿੰਦਾ ਵੀ ਤੈਨੂੰ ਹੁਣ ਫੜਨਗੇ। ਮੈਂ ਫੜਨਾ ਫਿਰ ਕਿਉਂ ਜੂਗਾ ਮਤਲਬ। ਤੇ ਕਹਿੰਦਾ ਪੰਜਾਬ ਨਹੀਂ ਜਾਣਾ। ਮੈਂ ਕਿਹਾ ਪਰਸੋਂ ਨੂੰ ਮੈਂ ਤਾਂ ਜਾਊਂਗਾ, ਮੈਂ ਨਹੀਂ ਹਟਦਾ। ਮੈਂ ਸਟੇਜ ਤੋਂ ਬੋਲ ਕੇ ਆਇਆ ਵੀ ਖੱਟਰ ਮੈਂ ਜਾਊਂ ਪਰਸੋਂ ਨੂੰ ਪੰਜਾਬ, ਫੜ ਲਈ ਭਈਏ ਫੜਨਾ ਹੈਗਾ। ਮੈਂ ਪੰਜਾਬ ਹੋਇਆ ਕੋਈ ਟਿੱਕਾ ਨਹੀਂ। ਇਹ ਪ੍ਰੈਸ ਦੇ ਰਾਹੀਂ ਵਿੰਗਾ ਟੇਢਾ ਬਹੁਤ ਜ਼ਿਆਦਾ ਕੁਛ ਕੀਤਾ ਜਾਂਦਾ ਢਿੱਲੋਂ। ਨਹੀਂ ਤੁਹਾਡੀ ਗੱਡੀ ਕਿਵੇਂ ਪਹੁੰਚ ਗਈ ਫਿਰ ਉੱਥੇ? ਪਤਾ ਨਹੀਂ, ਮੈਨੂੰ ਨਹੀਂ ਪਤਾ, ਤੁਹਾਨੂੰ ਜ਼ਿਆਦਾ ਪਤਾ ਹੋਊਗਾ। ਹੁਣ ਮੈਂ ਕੱਲ ਮੇਰੇ ਪੋਤੇ ਨੂੰ ਫੋਨ ਕਰਿਆ ਸੁਖਬੀਰ ਨੇ ਵੀ ਮੈਂ ਹੀ ਨਹੀਂ ਪਾਈ, ਕਿਸੇ ਨੇ ਹੋਰ ਪਾਤੀ। ਹੋਰ ਕਿਵੇਂ ਪਾ ਦੂ? ਮੇਰੀ ਗੱਲ ਤਾਂ ਸੁਣੋ,
ਮੇਰੀ ਗੱਲ ਸੁਣ ਲੈ, ਉਹਦੇ ਮੇਰੇ 10-15 ਉਹਦੇ ਹੋਇਆ ਚੈਨਲ ਚੱਲਦੇ ਨੇਗੇ, ਉਹਦੇ ਚੈਨਲ ਨਹੀਂ ਪਾਈ ਹੈ ਕਿਸੇ ਨੇ। ਜੇ ਮੈਂ ਕਿਹਾ ਚੱਲ ਮੈਂ ਤਾਂ ਇਹਦਾ ਉਹਨੂੰ ਕੁਝ ਕਰ ਨਹੀਂ ਸਕਦਾ ਵੀ ਜਸਵੀਰ ਦੇ 10-15 ਚੈਨਲ ਚੱਲਦੇ, ਹਾਂ ਉਹ ਚੱਲਦੇ ਨੇ, ਉਹਦੇ ਆਪਦੇ ਚ ਬਣਾਏ ਹੋਏ ਨੇ, ਜਿਵੇਂ ਤੁਸੀਂ ਆ ਬਣਾਉਣੇ ਗਰੁੱਪ ਜੇ ਬਣਦੇ ਤੁਹਾਡੇ ਇਹੀ ਤੇ ਵੀ ਮਤਲਬ ਉਹ ਫਿਰ ਉਹ ਪੁੱਛ ਲੈ ਵੀ ਕਿਹਨੇ ਪਤੇ ਜੇ ਉਹਦੀ ਬਦਨਾਮੀ ਤਾਂ ਸੁਖਬੀਰ ਤੇ ਮੇਰੀ ਹੋਈ ਆ ਨਾ, ਫਿਰ ਸੁਖਬੀਰ ਉਹਨੂੰ ਕਹੇ ਵੀ ਕੱਟ ਕੇ ਸਾਡੀ ਕਿਵੇਂ ਪਾਈ ਓਏ, ਕਹਿ ਸਕਦਾ ਬੰਦਾ ਹੁਣ ਤੇ ਮੇਰੀ ਆ ਗੱਲ ਕੋਈ ਕੱਟ ਕੇ ਪਾਵੇ, ਤੇਰੀ ਜ਼ਿੰਮੇਵਾਰੀ ਹੈ, ਤੂੰ ਫੜੇਗਾ ਉਹਨੂੰ ਜਾ ਕੇ ਵੀ ਦੱਸ ਕਿਉਂ ਪਾਈ ਹੈ, ਮਤਲਬ ਮੈਂ ਤਾਂ ਕੁਝ ਨਹੀਂ, ਮੇਰੀ ਕਾਹਦੀ ਜ਼ਿੰਮੇਵਾਰੀ ਹੈ, ਇੰਟਰਵਿਊ ਆਉਣ ਯਾਰ ਹੋਊਗਾ, ਕੀ ਪਤਾ ਕਿਹੜਾ ਕਿੱਥੋਂ ਜਾ ਕੇ ਉਹ ਫਿਰ ਤੇਰੀ ਜ਼ਿੰਮੇਵਾਰੀ ਕਿਉਂ ਮੈਨੂੰ ਖਰਾਬ ਦਾ ਭਈ ਪ੍ਰਧਾਨ ਨਾਲ ਲੜਾਉਣਾ, ਉਹ ਤਾਂ ਫਿਰ ਤੇ ਤੇਰੀ ਤਾਂ ਡਿਊਟੀ ਬਣਦੀ ਹੈ ਨਾ ਵੀ ਮੈਨੂੰ ਪ੍ਰਧਾਨ ਨਾਲ ਕਿਉਂ ਗੁੱਸੇ ਕਰ ਦਾਂਗਾ, ਮਤਲਬ ਦਾ ਵੀ ਸਾਨੂੰ ਆਪ ਚੰਤੂ ਤੂੰ ਮੈਂਦੀ ਨਹੀਂ ਅਸੀਂ ਤਾਂ ਤੂੰ ਮੈਂ ਕਰਾਈ ਨਹੀਂ ਤੁਹਾਡੀ, ਤੁਸੀਂ ਤਾਂ ਆਪ ਹੀ ਨਹੀਂ ਇਕੱਠੇ ਬੈਠ ਕੇ ਰਾਜੀ ਹੈਗੇ, ਤੁਸੀਂ ਦੱਸੋ ਵੀ ਕਿੱਥੇ ਤੁਸੀਂ ਕਹਿ ਰਹੇ ਹੋ ਵੀ ਅਸੀਂ ਇਕੱਠੇ ਬੈਠਦੇ ਆਂ, ਅਸੀਂ ਇਕੱਠੇ ਜਾ ਕੇ ਅੰਦੋਲਨ ਲੜਦੇ ਆਂ, ਅਸੀਂ ਤਿਆਰ ਆਂ ਅੰਦੋਲਨ ਲੜਨ ਨੂੰ, ਅੰਦੋਲਨ ਬੈਠੀ ਨਹੀਂ ਘਰੀ ਨਹੀਂ, ਖਨੌਰੀ ਬਾਰਡਰ ਤੇ ਮੇਰੀ ਗੱਲ ਸੁਣੋ, ਖਨੌਰੀ ਬਾਰਡਰ ਤੇ ਇੱਕ ਮੁੰਡਾ ਮਰ ਗਿਆ, ਖਨੌਰੀ ਬਾਰਡਰ ਤੇ ਭੰਨ ਤੋੜ ਹੋ ਗਈ ਟਰੈਕਟਰ ਟਰਾਲੀਆਂ ਦੀ, ਦੱਸੋ ਤੁਹਾਡਾ ਕਿੱਥੇ ਬਿਆਨ ਆਇਆ? ਕੋਈ ਅੱਜ ਤੱਕ ਨਹੀਂ ਖਿੱਦੀ ਰਹੀ ਸਾਰੇ ਬਿਆਨ ਨੇ, ਉਹਦੇ ਮਤਲਬ ਉਹਨੂੰ ਸ਼ਰਧਾ ਦੇ ਫੁੱਲ ਭੇਟ ਵੀ ਕਰੀ ਨੇ ਵੱਡੀ ਮੀਟਿੰਗ 'ਚ, ਤੇ ਨਿਖੇਧੀ ਵੀ ਕਰੀ ਆ, ਪਹਿਲਾਂ ਵੀ ਉਦੋਂ ਨਿਖੇਧੀ ਕਰੀ। ਅਸੀਂ ਉਹਦੇ ਜਿੱਦੇ ਇਹਨਾਂ ਤੇ ਹਮਲਾ ਹੋ ਗਿਆ, ਅਥਰੂਗਾ ਛੱਡ ਤੇ 3 ਘੰਟੇ ਲਈ ਟੂਬਲ 'ਚ ਖੋਲੇ ਵੀ ਫ੍ਰੀ ਕਰਤੇ, ਗ੍ਰਾਹ ਵਾਲਿਆਂ ਨੇ 4 ਘੰਟੇ ਰੀਲਾਂ ਰੋਕੀਆਂ, ਫਿਰ 3 ਦਿਨਾਂ ਲਈ ਸੀ ਭਾਰਤੀ ਜਨਤਾ ਪਾਰਟੀ ਜਿਹੜੇ ਪ੍ਰਧਾਨਾਂ ਤੱਕ ਉਹਨਾਂ ਦੇ ਘਰਾਂ ਦੇ ਬਾਰਗੇ ਧਰਨੇ ਰੱਖੇ, ਨਾਲ ਹੀ ਸਾਡੇ ਗ੍ਰਾਹਾਂ ਨੇ ਰੱਖੇ, ਫਿਰ ਆ ਵੱਡੀ ਮੀਟਿੰਗ ਸੱਦ ਕੇ ਕਮੇਟੀ ਬਣਾਤੀ, ਤੇ ਇੰਨਾ ਕੁਝ ਨਹੀਂ ਕਰ ਸਕਦਾ, ਤੁਸੀਂ ਕਰ ਸਕਦੇ। ਹੁਣ ਫੇਰ ਟੋਲ ਪਲਾਜ਼ੇ ਓਪਨ ਨੇ? ਨਹੀਂ ਹੁਣ ਨਹੀਂ, ਹਜੀ ਕਿਹੜਾ ਵਾਪਸ ਲੈ ਜੀ, ਵਾਪਸ ਲੈ ਲੈ। ਹੁਣ ਫਿਰ ਅਗਲਾ ਐਕਸ਼ਨ ਕੀ ਆ ਤੁਹਾਡਾ? ਅਗਲਾ ਐਕਸ਼ਨ ਏਕਤਾ ਦਾ। ਏਕਤਾ ਤੁਸੀਂ ਹੱਥ ਬਣਾਓਗੇ ਜਾਂ ਉਹ ਬਣਾਓਗੇ? ਅਸੀਂ ਕਮੇਟੀ ਬਣਾਤੀ, ਹੱਥ ਵਧਾ ਲਿਆ, ਮਤਲਬ ਉਧਰੋਂ ਡੱਲੇਵਾਲ ਸਾਹਿਬ ਨੇ ਬਣਾਈ ਹੈ, ਡੱਲੇਵਾਲ ਸਾਹਿਬ ਆਪਦੀ ਕਮੇਟੀ ਨੂੰ ਕਹੀ ਉਹਨਾਂ ਨਾਲ ਜਾ ਕੇ ਗੱਲ ਕਰੋ, ਮਤਲਬ ਇਹ ਕੋਈ ਹੈਂਕੜਬਾਜੀ ਤਾਂ ਨਹੀਂ? ਨਾ ਕਿਸੇ 'ਚ ਵੀ ਨਹੀਂ, ਨਾ ਇਸ ਗੱਲ 'ਚ ਕਿਸੇ 'ਚ ਵੀ ਨਹੀਂ, ਬਿਲਕੁਲ ਨਹੀਂ। ਤੁਸੀਂ 14 ਤਰੀਕ ਨੂੰ ਕਹਿ ਰਹੇ ਹੋ ਅਸੀਂ ਦਿੱਲੀ ਜਾਣਾ, ਅਗਲੇ ਮਹੀਨੇ ਤੁਹਾਨੂੰ ਵੜਨ ਦੇਣਗੇ ਦਿੱਲੀ 'ਚ? ਨਾ ਇਹ ਕੋਈ ਕੀ ਪਤਾ ਬਣਨ ਦੇਣਾ ਨਾ, ਬੜੀ ਪਤਾ ਨਹੀਂ। ਤੁਸੀਂ ਮਹਾ ਪੰਚਾਇਤ ਰੱਖ ਦਿੱਤੀ ਹੈ? ਹਾਂ ਪਰ ਅਸੀਂ ਟਰੈਕਟਰ ਨਹੀਂ ਲੈ ਕੇ ਜਾਂਦੇ, ਅਸੀਂ ਰੇਲਾਂ ਰਾਹੀਂ ਜਾਈਏ, ਅਸੀਂ ਆਪਦੀਆਂ ਗੱਡੀਆਂ ਰਾਹੀਂ ਜਾਈਏ, ਕਾਸੇ ਰਾਹੀਂ ਜਾਈਏ, ਜੇ ਜਾਣਦੇ ਹੋ ਸਰਕਾਰ, ਟਰੈਕਟਰ ਨਹੀਂ ਲੈ ਕੇ ਜਾਂਦੇ ਇਸ ਮਹਾ ਪੰਚਾਇਤ 'ਚ। ਇਹ ਕੱਲ ਨੂੰ ਅਸੀਂ ਸਾਰੀਆਂ ਮਤਲਬ ਪੰਜਾਬ ਦੇ ਵਿੱਚ ਕੀ ਭਾਰਤ ਪੱਧਰ ਦੀ ਜਿੱਥੇ ਸਾਡੇ ਵਰਕਰ ਨੇਗੇ ਸੜਕਾਂ ਤੇ ਟਰੈਕਟਰ ਖੜਾਉਣਗੇ, ਮਾਰਚ ਨਹੀਂ ਕਰਦੇ। ਚੋਣ ਜਾਬਤਾ ਵੀ ਲੱਗ ਗਿਆ? ਚੋਣ ਜਾਬਤਾ ਸਾਨੂੰ ਕੀ ਕਹਿੰਦਾ, ਮੈਂ ਡੱਲਿਆ ਸਾਹਿਬ ਨੂੰ ਕਹਿਣਾ ਚਾਹੁੰਦਾ, ਲੱਗ ਜੇ, ਅਸੀਂ ਕੀ ਇਲੈਕਸ਼ਨ ਲੜਨੀ ਹੈ, ਇਹ ਤਾਂ ਖੱਟੀ ਦਾ ਸਵਾਦ ਲੜੀ ਤਾਂ ਹੈ ਨਹੀਂ, ਖੱਟੀ ਦਾ ਸਵਾਦ ਦੇਖ ਲਿਆ, ਨਹੀਂ ਲੜੀ ਹੈ, ਮੈਂ ਹਾਂ ਲੜੀ ਹੈ, ਮੈਂ ਕਦੋਂ ਮੁੱਕਰਦਾ, ਲੜੀ ਹੈ 100 ਵਾਰੀ ਕਦੋਂ ਲੜੀ ਹੈ, ਪਰ ਅਸੀਂ ਗਾਹਾਂ ਨਹੀਂ ਲੜਨਾ। ਅਸੀਂ ਤਾਂ ਮੈਂ ਕਹਿੰਦਾ ਡੱਲਿਆ ਏਕਤਾ ਕਰੇ। ਇਹ ਪਤਾ ਲੱਗ ਗਿਆ ਵੀ ਕਿੰਨੇ ਕੁ ਪਾਣੀ 'ਚ ਨੇ ਕਿਸਾਨ ਲੀਡਰ? ਕਿਸਾਨ ਲੀਡਰ ਨਹੀਂ, ਲੋਕਾਂ ਦੀ ਰਾਏ ਹੁੰਦੀ ਹੈ, ਕਿਹੜੀ ਰਾਏ ਨੂੰ ਉਹ ਮਤਲਬ ਦਾ ਬੂਰਾ ਪਾਉਣਾ ਹੈਗਾ ਉਹਨਾਂ ਦੀ ਮਰਜ਼ੀ। ਮੈਂ ਕਹਿੰਦਾ ਉਹ ਲੋਕਾਂ ਦਾ ਫੈਸਲਾ ਮੈਂ ਹਜੇ ਵੀ ਠੀਕ ਸਮਝਦਾ। 70 ਸਾਲ ਦੇ ਮੁੱਢ ਪੱਟ ਤੇ ਲੋਕਾਂ ਨੇ ਜਿਹੜੇ ਕਹਿੰਦੇ ਸਾਨੂੰ ਕੋਈ ਪਾਰਟੀ ਸਾਨੂੰ ਕੋਈ ਗਿਲਾ ਨਹੀਂ, ਸਾਨੂੰ ਵੋਟਾਂ ਨਹੀਂ ਪਾਈਆਂ, ਕੋਈ ਫਰਕ ਨਹੀਂ ਪੈਂਦਾ। ਹਾਂਜੀ, ਅਫਸੋਸ ਨਹੀਂ ਕੋਈ? ਨਾ ਬਿਲਕੁਲ ਨਹੀਂ ਕਿਸੇ ਅਫਸੋਸ, ਕਿਉਂਕਿ ਏਡੀਆਂ ਵੱਡੀਆਂ ਫੀਲਿੰਗਾਂ ਚੱਕੀਆਂ ਗਈਆਂ ਇੱਕ ਟਾਈਮ ਕਿ ਬਸ ਅਸੀਂ ਤਾਂ ਐਮਐਲਏ ਬਣ ਗਏ, ਅਸੀਂ ਤਾਂ ਮੁੱਖ ਮੰਤਰੀ ਬਣ ਗਏ। ਦੇਖੋ ਇਹ ਫੀਲਿੰਗ ਤਾਂ ਸੀ ਨਾ? ਨਹੀਂ ਵੇਲੇ ਵੇਲੇ ਦੇ ਰਾਗ ਸੀਗੇ ਵੀ ਕੀ ਬਣਨਾ ਕਿਸਾਨੀ ਅੰਦੋਲਨ 'ਚ ਜਦੋਂ ਤੁਸੀਂ ਨਾ ਸੀ, ਫੀਲਿੰਗ ਤਾਂ ਹੈ ਜਦੋਂ ਸਿੰਘੂ ਬਾਰਡਰ ਵਾਲੀ ਸਟੇਜ ਤੋਂ ਲੈ ਕੇ ਉਰੇ ਰਸੋਈ ਤੱਕ ਆਉਂਦੇ ਸੀ, ਉਦੋਂ ਫੀਲਿੰਗ ਤਾਂ ਪੂਰੀ ਹੁੰਦੀ ਸੀ। ਪਹਿਲਾਂ ਇੱਕ ਦੱਸ, ਜੇ ਮੈਨੂੰ ਫੀਲਿੰਗ ਹੁੰਦੀ ਜਾਂ ਮੈਨੂੰ ਲਾਲਚ ਹੁੰਦਾ ਫਿਰ ਤਾਂ ਇਲੈਕਸ਼ਨ ਮੈਂ ਖੁਦ ਲੜਦਾ। ਮੈਂ ਆਪਦਾ ਸੈਕਟਰੀ ਲੜਿਆ, ਸੈਕਟਰੀ ਇਲੈਕਸ਼ਨ ਲੜੀ ਹੈ, ਕਿਸੇ ਵੱਡੇ ਲੀਡਰ ਨੇ ਰਾਜਾਂ ਨੇ ਲੜੀ ਹੈ, ਵੱਡੇ ਲੀਡਰ ਨੇ ਸਾਡੇ ਇਕੱਲੇ ਨੇ, ਹੋਰ ਕਿਸੇ ਨੇ ਦੂਜੇ ਨੰਬਰ ਦਾ ਤੀਜੇ ਨੰਬਰ ਦੇ ਲੀਡਰ ਨੇ ਇਲੈਕਸ਼ਨ ਲੜੀ ਹੈ। ਜੇ ਮੈਨੂੰ ਕੋਈ ਲਾਲਚ ਹੁੰਦਾ ਫਿਰ ਤਾਂ ਮੈਂ ਟਿਕਟ ਮੈਨੂੰ ਮਿਲ ਸਕਦੀ, ਮੈਨੂੰ ਕੋਈ ਦੇਣੀ ਨਹੀਂ ਟਿਕਟ। ਇੱਕ ਵਾਰ ਫੀਲਿੰਗ ਜੀ ਆਉਂਦੀ ਸੀ? ਨਹੀਂ ਮੇਰੀ ਗੱਲ, ਮੈਂ ਤੈਨੂੰ ਜਿਹੜੀ ਗੱਲ ਕਹੀ ਜਿਹੜੀ ਉੱਥੇ ਅੰਦੋਲਨ ਦੇ ਵਿੱਚ ਜਿਹੜੀ ਮੈਂ ਤੈਨੂੰ ਗੱਲ ਕਹਿਣਾ ਚਾਹੁੰਦਾ ਨਾ ਵੀ ਮੈਂ ਤਾਂ ਇਲੈਕਸ਼ਨ ਲੜੀ ਨਹੀਂ, ਪਰ ਜਦ ਲੜ ਲਈ ਚਲੋ ਕੁਛ ਵੀ ਹੋਗਾ ਉਹ ਨਿਬੜ ਗਿਆ ਕੰਮ ਦੇ ਲਿਆ। ਹੁਣ ਤਾਂ ਤੁਸੀਂ ਸਾਨੂੰ ਵੀ ਵਧੀਆ ਗੱਲ ਹੈ, ਤੂੰ ਜਿਹੜੇ ਮੈਨੂੰ ਕਹਿੰਦਾ ਵੀ ਏਕਤਾ ਕਰੋ, ਇਹ ਮਾੜੀ ਗੱਲ ਨਹੀਂ, ਇਹ ਇੱਕ ਅੰਦੋਲਨ ਦੇ ਚ ਯੋਗਦਾਨ ਹੈ। ਇਹੀ ਗੱਲ ਡੱਲਿਆ ਨੂੰ ਵੀ ਏਕਤਾ ਕਰੋ। ਤੁਸੀਂ ਕਹਿੰਦੇ ਰਹਿੰਦੇ ਪੱਤਰਕਾਰ ਲੜਾਉਂਦੇ ਆ, ਅਸੀਂ ਤਾਂ ਤੁਹਾਡੀ ਏਕਤਾ ਕਰ ਰਹੇ ਹਾਂ। ਜੇ ਉਹ ਲੜਾਉਣੇ ਵੀ ਹੋ, ਏਕਤਾ ਵੀ ਕਰਾਉਂਦੇ ਹੋ, ਸਾਰਾ ਕੁਝ ਚੱਲਦਾ ਹੈਗਾ। ਹਾਂ, ਇਹ ਤੂੰ ਮਾੜਾ ਜਿਹਾ ਜ਼ੋਰ ਲਾ ਇਸ ਗੱਲ ਤੇ। ਨਹੀਂ ਅਸੀਂ ਕਿਉਂ ਲਾਈਏ, ਤੁਸੀਂ ਲਾਓ ਨਾ ਜੋ। ਅਸੀਂ ਕਿਉਂ ਲਾਈਏ? ਅਸੀਂ ਸਵਾਲ ਕਰ ਸਕਦੇ ਹਾਂ, ਤੁਹਾਨੂੰ ਕਰ ਸਕਦੇ ਹਾਂ ਜਾਂ ਡੱਲੇਵਾਲ ਸਾਹਿਬ ਨੂੰ ਕਰ ਸਕਦੇ ਹਾਂ। ਅਸੀਂ ਕਮੇਟੀਆਂ ਬਣਾਤੀਆਂ, ਉਹ ਡੱਲਿਆਂ ਨਹੀਂ ਬਣਾਤੀ, ਅਸੀਂ ਬਣਾਤੀ। ਮੈਂ ਅੱਜ ਕਰ ਲਾਂ ਫੋਨ, ਕੱਲ ਨੂੰ ਕਰ ਲਾਂ, ਸੀਨੀਅਰ ਲੀਡਰ ਕਰੂੰਗੀ, ਛੇਤੀ ਤੋਂ ਮੀਟਿੰਗ ਕਰੋ, ਕਰਨ ਜਾ ਫੋਨ ਮੈਂ ਕਰਨਾ ਹੈ ਛੇਤੀ ਤੋਂ ਛੇਤੀ। ਇਹ ਗੱਲ ਹਾਂ, ਜੇ ਏਕਤਾ ਹੋ ਜਾਂਦੀ ਹੈ ਢਿੱਲੋਂ ਸੁੱਕ ਸਕਦਾ, ਦੁਬਾਰੇ ਨੱਕ 'ਚ ਦਮ ਕਰ ਦਾਂਗੇ ਸਰਕਾਰ ਦੀ, ਚਿੰਤਾ ਨਾ ਕਰੀ। ਐਂਡ ਅੰਦੋਲਨ ਨੂੰ ਚਲਾਵਾਂਗੇ ਤਰੀਕੇ ਨਾਲ, ਵਧੀਆ ਮਤਭੇਦ ਸਾਰੇ ਛੱਡ ਦਾਂਗੇ। ਮਤਲਬ ਕੁਛ ਕਿਸੇ ਨੇ ਗਾਲ ਕੱਢੀ, ਕਿਸੇ ਨੂੰ ਕੁਛ ਕਿਹਾ, ਸਾਨੂੰ ਕਿਹਾ, ਅਸੀਂ ਕਿਹਾ। ਜਿਵੇਂ ਉਹ 2 ਦਿਨ ਦਿੱਲੀ ਲੜ ਕੇ ਹਟ ਗਏ ਨਾ ਬੋਲਣ, ਮੁੜ ਕੇ 2 ਦਿਨ ਹੀ ਬੋਲੇ ਸੀ, ਉਧਰੋਂ ਅਸੀਂ
ਮੁੜ ਕੇ ਬੰਦ ਕਰਤਾ। ਇਹੀ ਹੁਣ ਕਰਾਂਗੇ ਵੀ ਮਗਰਲੀ ਗੱਲ ਹੀ ਨਹੀਂ ਛੇੜਨੀ ਮਿੱਤਰੋ, ਠੀਕ ਹੈ ਨਾ ਗੱਲ। ਗੈਰ ਰਾਜਨੀਤਿਕ ਤੇ ਸਿਆਸੀ ਅਸੀਂ ਇਕੱਠੇ ਹੋ ਜਾਈਏ। ਅਫਸੋਸ ਹੁੰਦਾ ਕਿਵੇਂ ਕਿ ਅਸੀਂ ਘਰਾਂ 'ਚ ਬੈਠੇ ਆ, ਸਾਡੇ ਨਾਲ ਦੇ ਨਾ ਘਰੇ ਲੜ ਰਹੇ ਬੈਠੇ ਆ। ਘਰੇ ਬੈਠੇ ਨਹੀਂ, 3 ਦਿਨਾਂ ਲਈ ਜੋ ਖੋਲ੍ਹੀ ਕਰੇ ਨੇਗੇ ਤੇ 3 ਦਿਨ ਲਈ ਇਹਨੇ ਘਰ ਘੇਰ ਕੇ ਰੱਖੇ ਨੇਗੇ, ਘੇਰ ਕੇ ਕਦੀ ਧਰਨਾ ਦੇ ਕੇ ਰੱਖੇ ਨੇਗੇ। ਕੱਲ ਨੂੰ ਫਿਰ ਸੜਕਾਂ 'ਤੇ ਉਤਰਿਆ, ਫਿਰ ਜਲਦੀ ਮੀਟਿੰਗ ਫੇਰ ਸਕਦਾ। ਘਰੇ ਬੈਠੇ ਕਦੋਂ ਨਾ ਬੈਠੀਏ ਨਾ ਬੈਠਣ ਦੇਣਾ, ਬਿਲਕੁਲ ਵੀ ਨਹੀਂ। ਕਹਿੰਦੇ ਵੀ ਜਿਹੜੇ ਬੰਦੇ ਅੰਦੋਲਨ ਲੜ ਕੇ ਆਉਂਦੇ ਨੇ ਉਹਨਾਂ ਦਾ ਜੀ ਨਹੀਂ ਲੱਗਦਾ ਹੁੰਦਾ ਘਰੇ। ਨਹੀਂ ਉਹ ਤਾਂ ਜਦੋਂ ਜਿਹੜੇ ਲੜਨ ਵਾਲੇ ਲੋਕ ਹੈ, ਹੁਣ ਤੁਹਾਡੀ ਪ੍ਰੈਸ ਹੈ, ਤੁਹਾਨੂੰ ਕਿਹੜਾ ਖੜਨਾ ਮਿਲਦਾ ਵੀ ਜਾਓ ਜੇ ਫਲਾਣੇ ਕੋਲ ਗੱਲ ਕਰਕੇ ਆਓ। ਸਾਡਾ ਵੀ ਇਹੀ ਰਹਿੰਦਾ ਵੀ ਸੰਘਰਸ਼ ਦੇ ਰਾਹ 'ਚ ਰਹੀਏ, ਲੱਗੇ ਹੋਇਆ ਕੋਈ ਇਹੋ ਜਿਹੀ ਗੱਲ ਨਹੀਂ। ਸੰਘਰਸ਼ਾਂ ਦੇ ਰਾਹ ਬੜੇ ਔਖੇ ਨੇ। ਇਹ ਮੈਂ ਕਦੋਂ ਕਹਿੰਦਾ ਸੌਖੇ ਨੇ, ਉਹ ਤਾਂ ਪ੍ਰੈਸ ਕਿਹੜਾ ਸੌਖੀ ਹੈ। ਬੰਬਾਂ ਦੇ ਵਿੱਚ ਤੁਸੀਂ ਵੀ ਰਹੇ ਹੋ ਉੱਥੇ, ਉਹਨਾਂ ਤੂੰ ਤਾਂ ਸੋਨੂੰ ਵੀ ਚੜਿਆ ਸਾਡਾ ਤਾਂ ਕੰਮ ਨਹੀਂ ਖਾਣੇ ਖਾੜ ਜੱਕਾ, ਫਿਰ ਸਾਡਾ ਕੰਮ ਹੈ ਲੜਨਾ। ਤੂੰ ਤਾਂ ਸੋਨੂੰ ਵੀ ਉਹਨਾਂ ਚੜਿਆ। ਮੈਂ 2 ਦਿਨ ਪੱਤਰਕਾਰ ਨਾਲ ਮੇਰੀ ਗੱਲ ਹੋਈ ਆ, ਕਹਿੰਦੇ ਮਰਨ ਵਾਲੇ ਹੋ ਗਏ ਸੀਗੇ ਤੇ ਵਿੱਚ ਹੀ ਹੋਏਗਾ, ਤੁਹਾਨੂੰ ਉੱਤੇ ਪਤਾ ਲੱਗ ਹੀ ਜਾਊਗਾ। ਸਾਹ ਨਹੀਂ ਆਉਂਦਾ ਉੱਥੇ, ਪਰ ਗਾਹਾਂ ਨੂੰ ਤਜਰਬਾ ਦੱਸਦਾ ਮੈਂ ਤੈਨੂੰ। ਇੱਕ ਪਾਣੀ ਦੀ ਬੋਤਲ, ਇੱਕ ਗਿੱਲਾ ਕੱਪੜਾ, ਇੱਕ ਜੇਬ 'ਚ ਨੂਣ, 3 ਚੀਜ਼ਾਂ ਜ਼ਰੂਰ ਰੱਖੇ। ਨਹੀਂ ਉਹਦਾ ਚਲੋ ਅਕਾਲ ਪੁਰਖ ਨੇ ਅਗਵਾਈ ਕਰਨੀ ਹੈ। ਨਹੀਂ ਦੇਖੋ ਅਕਾਲ ਪੁਰਖ ਸਮਾਨ ਤਾਂ ਨਹੀਂ ਦਿੰਦਾ, ਅਕਾਲ ਪੁਰਖ ਤਾਂ ਜਦ ਆਪਾਂ ਨੂੰ ਜਾਣਾ ਪਊ। ਮੇਰਾ ਕਹਿਣ ਦਾ ਗਾਹਾਂ ਨੂੰ ਤਜਰਬੇ ਆ ਮਤਲਬ ਕਰਨਾ ਚਾਹੀਦਾ। ਉਹ ਮੁੰਡਿਆਂ ਨੇ ਬਹੁਤ ਹਿੰਮਤ ਕਰੀ ਹੈ, ਉਹਨਾਂ ਨੂੰ ਉਹਨਾਂ ਭਖਣ ਨਹੀਂ ਤਾਂ ਜਿਹੜੀ ਉਹ ਗਿੱਲੀਆਂ ਬੋਰੀਆਂ ਸੜਦੇ ਸੀ, ਜਿਹੜਾ ਤਜਰਬਾ ਤਾਂ ਉਹਨਾਂ ਨੂੰ ਵੀ ਕਰਿਆ। ਜਿਹੜਾ ਥੋੜ੍ਹਾ ਜਿਹਾ ਇੱਕ ਪਹਿਲਾਂ ਜ਼ਿਆਦਾ ਲਲਕਰਾ ਮਾਰਤਾ ਵੀ ਅਸੀਂ ਵੱਡੀਆਂ ਮਸ਼ੀਨਾਂ ਲੈ, ਉਹ ਤੇ ਸਰਕਾਰ ਤਿੱਖੀ ਕਹਿਦੀ ਹੈ ਜਾਂ ਮਜ਼ਬੂਤ ਕਹਿਦੀ, ਮਜ਼ਬੂਤੀ ਕਰ ਲਈ। ਜੰਗ ਹਮੇਸ਼ਾ ਵਾਸਤੇ ਗੁਪਤ ਲੜੀ ਨਹੀਂ ਹੁੰਦੀ ਹੈ, ਜੇ ਕੋਈ ਜੰਗ ਲੜਨੀ ਵੀ ਹੁੰਦੀ ਹੈ ਦੱਸਣਾ। ਤੁਹਾਡੀ ਇੱਕ ਚੀਜ਼ ਹੋਰ ਵੀ ਵਾਇਰਲ ਹੋ ਰਹੀ ਹੈ, ਕਹਿੰਦੇ ਕਿ ਸਾਨੂੰ ਤਾਂ ਮਾਰਕਸ ਨੇ ਦੱਸਿਆ ਕਿ ਜੇ ਦੁਸ਼ਮਣ 4 ਕਦਮ ਅੱਗੇ ਵੱਧਦਾ ਤਾਂ 2 ਕਦਮ ਪਿੱਛੇ ਹੋ। ਬਿਲਕੁਲ 100% ਗੱਲ ਹੈ, ਬਿਲਕੁਲ। ਦੁਸ਼ਮਣ ਦੀ ਅੱਖ ਦੇਖਣੀ ਪਊ ਤੁਹਾਨੂੰ। ਪਰ ਸਿੱਖ ਸਪਿਰਿਟ ਤਾਂ ਨਹੀਂ ਕਹਿੰਦੀ ਹੈ, ਸਿੱਖ ਸਪਿਰਿਟ ਤਾਂ ਨਹੀਂ ਕਹਿੰਦੀ। ਉਹ ਤਾਂ ਕਹਿੰਦੀ ਕਿ ਵੀ ਬਾਬਾ ਬੋਤਾ ਸਿੰਘ, ਗਰਜਾ ਸਿੰਘ ਵਰਗੇ ਵੀ ਪੈਦਾ ਕਰੇ ਨੇ। ਨਾ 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 ਮੇਰੀ ਗੱਲ ਸੁਣ ਲੈ, ਮੇਰਾ ਕਹਾ ਜਿੰਨੀਆਂ ਜੰਗਾਂ ਲੜੀਆਂ ਗਈਆਂ ਸਿੱਖਾਂ ਵੱਲੋਂ ਇੱਕ ਤਰ੍ਹਾਂ ਦੀਆਂ ਗੁਪਤ ਤੌਰ 'ਤੇ ਲੜੀਆਂ ਗਈਆਂ ਨੇ। ਮਤਲਬ ਦੁਸ਼ਮਣ ਨੂੰ ਪਤਾ ਨਹੀਂ ਲੱਗਣ ਦਿੱਤਾ, ਉਹਦੀ ਪਤਾ ਲੱਗਦਾ ਜੀ ਝਟਕ ਕੇ ਰਾਤ ਨੂੰ ਵਾਪਸ ਆ ਗਈ ਗੁਪਤ ਤੌਰ 'ਤੇ। ਚਮਕੌਰ ਦੀ ਗੜੀ ਦੀ ਜੰਗ ਲੜੀ ਗਈ ਆ, ਉਹ ਤਾਂ ਫਿਰ 1.25 ਲੱਖ ਨਾਲ ਇੱਕ ਲੜਾਤਾ ਸੀ। ਉਹ ਸਿੱਧੀ ਲੜੀ ਗਈ ਹੈ, ਮੇਰੀ ਗੱਲ ਸੁਣ। ਜੇ ਆਪਾਂ ਗੱਲ ਕਰੀਏ ਉਹ ਸਿੱਧੀ ਲੜੀ, ਉਹ ਠੀਕ ਆ, ਉਹ ਸਿੱਧੀ ਵੀ ਲੜੀ ਗਿਆ। ਉੱਥੇ ਫਿਰ ਨੁਕਸਾਨ ਵੀ ਵੱਡਾ ਹੋਇਆ। ਜੇ ਆਪਾਂ ਗੱਲ ਕਰ ਲਈਏ ਘੇਰੇ ਜਾ ਕੇ ਰਾਸ਼ਨ ਨਹੀਂ ਮਿਲਿਆ, ਰੋਟੀ ਨਹੀਂ ਮਿਲੀ, ਨੁਕਸਾਨ ਤਾਂ ਹੋਈ ਗਿਆ ਨਾ। ਮਤਲਬ ਜੇ ਥੋੜ੍ਹਾ ਜਿਹਾ ਚੁੱਪ ਚਪੀਤੇ ਜਾਂਦੇ ਇਹ ਇੰਨਾ ਸ਼ਾਇਦ ਉਹ ਨਾ ਉਹ ਕਰਦੇ। ਉਹਨਾਂ ਦਾ ਸਾਡਾ ਯਾਰ 2 ਗੱਲਾਂ ਕਰੀਆਂ ਵੀ ਪਹਿਲੀ ਵਾਰ ਤੁਸੀਂ ਦਿੱਲੀ ਆ ਗਏ ਹੈ, ਤੁਹਾਨੂੰ ਅਸੀਂ ਦਿੱਲੀ ਨਹੀਂ ਆਉਣ ਦਿੱਤਾ। ਇੱਕ ਤਾਂ ਸਾਡੀ ਉਹਨਾਂ ਨੇ ਇਹ ਗੱਲ ਤੋੜੀ ਪੁੱਜਾਂ ਨੂੰ ਕੀ ਕਹਾਂ, ਇਹੀ ਗੱਲ ਹੈਗੀ। ਆਊਗਾ ਸਮਾਂ ਜਾਵਾਂਗੇ ਦਿੱਲੀ ਵੀ ਕਿਤੇ ਨਾ। ਵੜਨ ਦੇਣਗੇ ਤੁਹਾਨੂੰ ਦਿੱਲੀ? ਇਹੀ ਸਵਾਲ। ਹਜੇ ਨਹੀਂ ਢਿੱਲੋਂ। ਮੈਂ ਨਾ ਮੈਨੂੰ ਛੋਟੇ ਭਾਈ ਨੇ ਪੁੱਛਿਆ ਸੀ, ਕਹਿੰਦਾ ਇਹ ਲੜਾਈ ਦਾ ਕੀ ਹਿਸਾਬ ਹੁੰਦਾ। ਮੈਂ ਕਿਹਾ ਲੜਾਈ 10 ਸਾਲ ਤੋਂ ਲੈ ਕੇ 15 ਸਾਲ ਤੱਕ ਸਰਗਰਮ ਹੁੰਦੀ ਹੈ, ਤੁਰਤ ਨਹੀਂ ਹੁੰਦੀ। ਮੈਂ ਕਿਹਾ ਕੇਰਾਂ ਲੋਕ ਲੜਦੇ ਨੇ ਚੜ੍ਹ ਕੇ, ਫਿਰ 10-15 ਸਾਲ ਤੋਂ ਪਿੱਛੇ ਲੱਗਦੇ। ਮੈਂ ਇਤਿਹਾਸ ਦੀਆਂ ਗੱਲਾਂ ਦੱਸ ਸਕਦਾ ਗਾ। ਹੁਣ ਅਸੀਂ ਲੜ ਕੇ 2-2.5 ਸਾਲ ਹੀ ਹੋਣਗੇ ਆਪਾਂ ਨੂੰ ਲੜ ਕੇ ਆਇਆ ਨੂੰ, ਤੇ ਨਾਲ ਦੀ ਨਾਲ ਸ਼ੁਰੂ ਖੱਟਿਆ ਕੀ ਆ 2.5 ਸਾਲਾਂ 'ਚ? ਖੱਟਿਆ 3 ਕਾਲੇ ਕਾਨੂੰਨ ਵਾਪਸ, ਜਿਹੜੇ ਵੱਡੇ ਜਿਹੜੇ ਉਹ ਤਾਂ ਤੁਹਾਡੇ ਤੋਂ ਤਾਂ ਪੁੱਛੇ ਨਹੀਂ ਗਿਆ। ਉਹ ਤਾਂ ਪ੍ਰਧਾਨ ਮੰਤਰੀ ਸਾਹਿਬ ਨੇ ਖੁਦ ਹੀ ਕਹਿਤਾ ਸੀ ਕਿ ਕਈਆਂ ਨੂੰ ਮੈਂ ਸਮਝਾ ਨਹੀਂ ਸਕਿਆ ਵੀ ਇਸੇ ਕਰਕੇ ਵਾਪਸ ਲੈ ਰਹੇ ਆ ਇਹ ਚੀਜ਼। 2 ਮੱਲ ਘੋੜਦੇ ਹੁੰਦੇ ਨੇ, ਇੱਕ ਮੱਲ ਥੋੜਾ ਜਿਹਾ ਕਮਜ਼ੋਰ ਹੁੰਦਾ, ਜਿਹੜਾ ਤਾਕੜਾ ਹੁੰਦਾ ਉਹਨੂੰ ਢਾਉਂਦਾ ਨਹੀਂ। ਤੁਸੀਂ ਤਾਂ ਉਸ ਦਿਨ ਮੇਰੀ ਗੱਲ ਤਾਂ ਸੁਣ ਲੈ, ਉਹਦਾ ਇੱਥੋਂ ਹੱਥ ਦੱਬ ਕੇ ਖੜੇ ਨੂੰ ਮਨਾ ਆਉਂਦਾ, ਉਹਨੂੰ ਕਹਿੰਦੇ ਖੜਾ ਮਨਾ ਲਿਆ। ਮੋਦੀ ਅਸੀਂ ਖੜਾ ਮੰਨ ਲਿਆ, ਜੇ ਮੋਦੀ ਨੇ ਪਹਿਲਾਂ ਕਰਨ ਤੋਂ ਪਹਿਲਾਂ ਹੀ ਕਰ ਦਿੰਦਾ। ਤੁਸੀਂ ਤਾਂ ਉਸ ਦਿਨ ਚੰਡੀਗੜ੍ਹ ਸੀ ਜਿੱਦਾਂ ਮੀਟਿੰਗ ਚੱਲ ਰਹੀ ਸੀ ਤੁਹਾਡੀ, ਜਿੱਦਣ ਐਲਾਨ ਹੋਇਆ? ਨਹੀਂ ਮੈਂ ਮਾਨਸਾ ਸੀ, ਮੈਂ ਪੰਜਾਬ 'ਚ ਹੀ ਸੀ। ਮਾਨਸਾ ਮੈਂ 9 ਵਜੇ ਗੱਡੀ ਚੜ੍ਹਨਾ ਸੀ। ਇੱਕ ਮੈਨੂੰ ਪੱਤਰਕਾਰ ਦਾ ਕਿਸੇ ਦਾ ਫੋਨ ਆਇਆ ਵੱਡੇ ਦਾ, ਮਤਲਬ ਮੇਰੇ ਹੁਣ ਯਾਦ ਨਹੀਂ ਕਿਹੜੇ ਦਾ ਆਇਆ, ਤੇ ਉਹ ਕਹਿੰਦਾ ਵੀ ਐਲਾਨ ਹੋਣ ਵਾਲਾ। ਮੈਂ ਸੜਾ ਕਹਿੰਦਾ ਨਾ ਵੀ ਮੈਨੂੰ ਨਹੀਂ ਲੱਗਦਾ ਹਜੇ ਕੋਈ ਗੱਲ ਹੋਊਗੀ। ਚੱਲ ਇਹਨੇ ਗੱਡੀ ਆ ਗਈ, ਮੈਂ ਚੜ੍ਹ ਗਿਆ, ਗੱਡੀ ਬੈਠਾ ਉਹਦੀ ਐਲਾਨ ਹੋ ਗਿਆ। ਮਤਲਬ ਬਸ ਫਿਰ ਮੇਰਾ ਫੋਨ ਤਾਂ ਬੰਦ ਹੀ ਨਹੀਂ ਹੋਇਆ ਉੱਥੇ ਦਿੱਲੀ ਤੇ। ਇਹ ਐਡਾ ਵੱਡਾ ਚਿਹਰਾ ਬਣ ਜਾਣਾ ਰੁਲਦੂ ਸਿੰਘ ਮਾਨਸਾ ਦਾ, ਫਿਰ ਇੱਕਦਮ ਥੱਲੇ ਨੂੰ ਡਾਊਨਫਾਲ ਤੇ ਆ ਜਾਣਾ, ਇਹ ਕੀ ਕਾਰਨ ਬਣਿਆ? ਮੇਰੀ ਕਿਹੜਾ ਤਨਖਾਹ ਘਟ ਗਈ? ਮਤਲਬ ਵੀ ਮੈਂ ਥੱਲੇ ਆ ਗਿਆ, ਮੈਨੂੰ ਪਹਿਲਾਂ ਮੈਂ ਵੱਡਾ ਅਫਸਰ ਲੱਗਿਆ ਸੀ, ਹੁਣ ਮੈਨੂੰ ਛੋਟਾ ਲਾਤਾ। ਰੁਲਦੂ ਸਿੰਘ ਤਾਂ ਉਹੀ ਹੈ, ਉਹੀ ਮੇਰੇ ਕੋਲ ਪੱਤਰਕਾਰ ਇੱਕ ਰੋਜ਼ ਆਉਂਦੇ ਨੇ। ਮਤਲਬ ਜੇ ਮੈਂ ਛੋਟਾ ਚਿਹਰਾ ਹੁੰਦਾ ਪੱਤਰਕਾਰ ਕਿਉਂ ਮੇਰੇ ਕੋਲ ਆਉਂਦੇ? ਤੇ ਤੋਂ ਪਹਿਲਾਂ 2 ਪਹਿਲਾਂ ਆ ਕੇ ਗਏ ਨੇ, 5 ਪਰਸੋਂ ਆ ਕੇ ਗਏ ਸੀ। ਉਹਨਾਂ ਨੇ ਵੀ ਪੁੱਛਿਆ ਕੋਈ ਸਵਾਲ? ਸਾਰੇ ਪੁੱਛੇ ਨੇ, ਮਤਲਬ ਹਾਂ ਪੂਰੇ ਜੱਜ ਕੇ। ਜੇ ਮੇਰਾ ਚਿਹਰਾ ਛੋਟਾ ਹੋਇਆ ਹੁੰਦਾ ਜਾਂ ਰੁਲਦੂ ਸਿੰਘ ਦਾ, ਫੇਰ ਤਾਂ ਮੈਨੂੰ ਛੱਡਦੇ ਪੱਤਰਕਾਰ ਹੀ ਛੱਡ ਦਿੰਦੇ ਵੀ ਕੌਣ ਜਾਣਾ ਚਾਹੀਦਾ ਕੋਲੇ ਬੁੜੇ ਕੋਲੇ, ਛੱਡੋ ਪਰੇ। ਨਾ ਤਾਂ ਬੁੜੇ ਨੇ ਲੜਨਾ ਛੱਡਿਆ,
ਤੇ ਨਾ ਮੇਰੇ ਕੋਲ ਸਤਿਕਾਰਯੋਗ ਪੱਤਰ ਆ ਹੁਣ ਫਟੇ ਨੇ। ਨਹੀਂ ਅਸੀਂ ਤਾਂ ਦੋ ਗੱਲਾਂ ਨੂੰ ਲੈ ਕੇ ਆਏ ਆ, ਇੱਕ ਤਾਂ ਵੀ ਤੁਸੀਂ ਦਿੱਲੀ ਕਦੋਂ ਜਾ ਰਹੇ ਹੋ ਤੇ ਇੱਕ ਰਾਸ਼ਨ ਵਾਲੀ ਗੱਲ ਨੂੰ ਲੈ ਕੇ ਆਏ ਸੀ। ਦਿੱਲੀ 14 ਤਰੀਕ ਅਗਲੀ ਮਹੀਨੇ। ਹਾਂ ਪੰਚਾਇਤ ਇੱਕ ਦਿਨ ਲਈ, ਨਾਲੇ ਇੱਕ ਦਿਨ ਲਈ ਇੱਕ ਦਿਨ ਲਈ ਉੱਥੇ ਕਿੰਨੇ ਕੁ ਬੰਦੇ ਜਾਂਦੇ ਨੇ ਉਹ ਦੇਖੋ। ਕਹਿੰਦੇ ਧਾਰਾ 144 ਲਾਈ ਹੋਈ ਆ। ਉਹ ਤਾਂ ਆਹੀ ਜਿਹਦੇ ਲੱਡੂ ਚੀਜ਼ਾਂ ਲਾਉਂਦੇ ਹੀ ਰਹਿੰਦੇ ਹੁੰਦੇ ਸਾਰਾ ਕੁਝ। ਤੂੰ ਦੇਖਿਆ ਉੱਥੇ ਸੁਪਰੀਮ ਕੋਰਟ ਨੇ ਕਮੇਟੀ ਨਹੀਂ ਬਣਾਤੀ ਸੀ ਵੀ ਆਹ ਸਮਝੌਤਾ ਕਰੂਗੀ, ਇਹ ਕਾਨੂੰਨਾਂ ਭਰਿਆ ਉਹ ਕਰੂਗੀ। ਕੀ ਕਹਿਤੀ ਸੀ ਫਿਰ ਵੀ ਅਸੀਂ ਕਿਸੇ ਦੀ ਨਹੀਂ ਮੰਨਦੇ, ਸਰਕਾਰ ਉਦੋਂ ਤਕੜੀ ਤਾਂ ਹੈ ਨਹੀਂ। ਦੇ ਦਿੱਤੀ ਜਵਾਬ। ਮੇਰੀ ਗੱਲ ਸਮਝੀ ਨਾ, ਇਹ ਲੜਨ ਆਏ ਰੁਕੋ। ਮੈਂ ਐ ਨਹੀਂ ਕਹਿੰਦਾ ਮੈਂ ਡੱਲੇ ਨੂੰ ਨਾ ਸਾਡੇ ਕਿਸੇ ਲੀਡਰ ਨੂੰ ਮੈਂ ਕਹਾਂ ਕੋਈ ਪੈਸਿਆਂ 'ਚ ਬੇਈਮਾਨ ਹੈ, ਨਾ ਡੱਲੇ ਵਾਲਾ ਬੇਈਮਾਨ ਹੈ, ਨਾ ਰਾਜੇ ਵਾਲਾ ਬੇਈਮਾਨ ਹੈ, ਕੋਈ ਵੀ ਬੇਈਮਾਨ ਨਹੀਂ। ਇਮਾਨਦਾਰੀ ਨਾਲ 40 ਸਾਲ ਦੇ ਉਹਦੇ ਘਰੋਂ ਕੰਮ ਛੱਡ ਕੇ ਲੱਗੇ ਹੋਏ ਹਾਂ ਤੇ ਲੱਗੇ ਰਹਾਂਗੇ, ਆਖਰੀ ਦਮ ਤੱਕ ਲੜਾਂਗੇ। ਮੇਰਾ ਕਹਿ ਲੈ 73 ਸਾਲ ਦੀ ਉਮਰ ਹੋ ਗਈ, 7 ਸਾਲ ਰੱਬ ਹੋਰ ਦਿਓ। ਕਿਤੇ ਇਹ ਤਾਂ ਨਹੀਂ ਹੈਗਾ ਵੀ ਨੌਜਵਾਨਾਂ ਦੀਆਂ ਲਾਸ਼ਾਂ ਤੇ ਰਾਜਨੀਤੀ ਖੇਡੀ ਜਾਂਦੀ ਹੈ। ਗਲਤ ਹੈ ਗੱਲ, ਗਲਤ ਹੈ। ਨਹੀਂ ਢਿੱਲੋਂ ਮੇਰੀ ਗੱਲ ਤਾਂ ਸੁਣ ਲੈ। ਚੱਲ ਸਾਡਾ ਡੱਲਿਆ ਸਾਹਿਬ ਨੇ ਇੱਕ ਅੰਦੋਲਨ ਸ਼ੁਰੂ ਕਰ ਲਿਆ, ਇੱਕ ਸਾਡਾ ਨੌਜਵਾਨ ਸ਼ਹੀਦ ਹੋ ਇੱਕ ਹੋ ਗਿਆ ਨਾ। ਡੱਲਿਆਂ ਨੂੰ ਗਾਲਾਂ ਕੱਢੀ ਜਾਂਦੇ ਨੇ, ਮੈਂ ਦੇਖੀ ਜਾਂਦਾ ਵੀਡੀਓ। ਉਹਨੇ ਮਰਵਾ ਤੇ ਪੁੱਤ ਇਹਨੇ ਆ ਕਰਤਾ। ਅੱਜ ਹੀ ਅਖਬਾਰ 'ਚ ਖਬਰ ਹੋਈ ਹੈ, ਪਤਾ ਨਹੀਂ ਗੰਗਾ ਤੇ ਨਹਾਉਣ ਜਾਂਦੇ, ਕਿੱਥੇ ਨਹਾਉਣ ਜਾਂਦੇ ਸੀ, ਟਰਾਲੀ ਉਲਟ ਗਈ, 24 ਮਰ ਗਏ। ਫਿਰ ਉਹ ਧਾਰਮਿਕ ਲੋਕਾਂ ਨੂੰ ਕਿਉਂ ਨਹੀਂ ਪੁੱਛਦੇ ਤੁਸੀਂ ਜਾ ਕੇ ਵੀ ਆਹ ਕੀ ਕਰੀ ਜਾਂਦੇ ਹੋ, ਕਿਉਂ ਲੋਕਾਂ ਨੂੰ ਪੁੱਠੇ ਰਸਤੇ ਪਾਉਂਦੇ ਹੋ? ਉਹ 24 ਮਰ ਗਏ, ਕੋਈ ਨਹੀਂ ਉਹਨੂੰ ਪੁੱਛਦਾ ਵੀ ਇਹਨਾਂ ਨੇ ਸੱਦ ਕੇ ਜਾਂ ਕੋਈ ਆਹ ਕਰਕੇ ਮਤਲਬ ਪਖੰਡਬਾਜ਼ੀ ਕਰਕੇ ਮਾਰਤੇ, ਮਤਲਬ ਉਹਦਾ ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਪਿਛਲੇ ਅੰਦੋਲਨ ਦੇ ਵਿੱਚੋਂ ਕੀ ਸਿੱਖਿਆ? ਤੇ ਯਾਰ ਪਿਛਲੇ ਕੋਈ 40 ਸਾਲ ਦੇ ਲੱਗੇ ਹੋਏ ਸਿੱਖਣ ਨੂੰ ਤਾਂ ਸਾਰਾ ਕੁਝ ਸਿੱਖਦੇ। ਇਹ 'ਚ ਥੋੜਾ ਜਿਹਾ ਜਿਹੜਾ ਵੱਡਾ ਅੰਦੋਲਨ ਸੀ ਉਹ ਪਿਛਲੇ ਹੀ ਹੋਇਆ ਨਾ, ਇਹ 'ਚੋਂ ਏਕਤਾ ਸਿੱਖੀ ਹੈ, ਫਿਰ ਕਰੀ ਤਾਂ ਹੈ ਨਹੀਂ। ਇਹ 'ਚੋਂ ਗੱਲਬਾਤ ਸਿੱਖੀ ਹੈ। ਡੱਲਿਆ ਨਹੀਂ ਕਰਦਾ, ਅੱਜ ਤੱਕ ਕਰਨ ਨੂੰ ਤਿਆਰ ਹਾਂ, ਇਹ ਤਾਂ ਤਿਆਰ ਹੋ ਬਿਲਕੁਲ 100%। ਮੈਂ ਇਕੱਲਾ ਨਹੀਂ, ਮੈਂ ਸਾਰੇ ਸਾਡੇ ਮੋਰਚੇ ਦੀ ਜ਼ਿੰਮੇਵਾਰੀ ਲੈਂਦਾ। ਹਾਂ SSM ਦੀ ਜਾਂ SKM ਦੀ? ਪੰਜਾਬ ਦੀਆਂ ਜਥੇਬੰਦੀਆਂ ਦੀ। ਪੰਜਾਬ ਦੇ ਵਿੱਚ ਵੀ ਹੁਣ 2 ਮੋਰਚੇ ਬਣੇ ਨੇ, SSM ਆ ਸਾਡਾ ਸਮਾਜ ਮੋਰਚਾ। ਸਾਡੇ ਵਾਲੂ ਸਿਆਸੀ ਕਹਿੰਦੇ ਯਾਰ, ਤੂੰ ਜਿਵੇਂ ਡੱਲੇ ਵਾਲ ਕਹਿੰਦਾ ਹੁੰਦਾ ਹੈ। ਹਾਂ ਕੀ SKM ਕਹਿੰਦੇ, ਕੁਛ ਵੀ ਕਹਿੰਦੇ, ਮੈਂ ਤਿਆਰ ਹਾਂ ਕੱਲ ਸਾਰਿਆਂ ਦੀ ਜ਼ਿੰਮੇਵਾਰੀ ਲੈਣਾ। ਤੂੰ ਐਂ ਕਰ ਡੱਲੇ ਵਾਲਾ ਮੇਰੀ ਇੰਟਰਵਿਊ ਲੱਗਿਆ ਮੈਂ ਸਾਡੀ ਕਮੇਟੀ ਨੂੰ ਕਰਕੇ ਵੀ ਗੱਲ ਕਰਨ ਦੋ। ਤੁਸੀਂ ਫੋਨ ਲਾ ਲਓ ਨਾ ਫਿਰ ਚੱਲਦੀ ਇੰਟਰਵਿਊ। ਕਿਹਨੂੰ? ਡੱਲੇਵਾਲ ਸਾਹਿਬ। ਨਹੀਂ ਮੈਂ ਪਤਾ ਤਾਂ ਲੱਗੇ ਨਾ ਕੀ ਕਰ ਰਹੇ ਹੋ। ਕੋਈ ਜਰਨਲ ਲੜਾਈ ਲੜਦਾ ਹੋਵੇ ਉਹਨੂੰ ਲੜਦੇ ਨੂੰ ਛੇੜਨਾ ਚਾਹੀਦਾ। ਫੋਨ ਲਾ ਲਓ ਨਾ, ਅਸੀਂ ਵੀ ਮੰਨ ਜਾਾਂਗੇ ਵੀ ਡੱਲੇਵਾਲ ਸਾਹਿਬ ਨਾਲ ਤੁਸੀਂ ਏਕਤਾ ਕਰ ਲਓ। ਮੇਰੀ ਗੱਲ ਸਾਹਿਬ ਸੁਣੋ, ਜਦੋਂ ਜਰਨਲ ਲੜਾਈ ਲੜਦਾ ਹੁੰਦਾ ਉਹਨੂੰ ਨਹੀਂ ਬੜਾ ਛੇੜਨਾ ਤਾਂ ਬੁਲਾਈਦਾ ਹੁੰਦਾ, ਬਹੁਤ ਉਲਝ ਜਾਂਦਾ। ਉਹਨੂੰ ਪਤਾ ਉਹਦੀ ਜਾਨ ਨੂੰ ਕੀ ਬਣੀ ਹੁੰਦੀ ਹੈ। ਜਿਹੜਾ ਬੰਦਾ ਆਗੂ ਹੁੰਦਾ ਉਹ ਤਾਂ ਲੋਕ ਆਇਆ ਕਰਤਾ ਬਾਹ ਕਰਤਾ, ਆਗੂ ਦੀ ਪਤਾ ਜਾਨ ਨੂੰ ਬਣੀ ਹੁੰਦੀ ਹੈ ਵੀ ਇੱਥੇ ਕੋਈ ਘਟਨਾ ਵਾਪਰ ਜਾਣ। ਮੈਂ ਨਹੀਂ ਕਹਿੰਦਾ ਵੀ ਡੱਲੇ ਨੂੰ ਨਹੀਂ ਚਿੰਤਾ ਗੱਲ ਹੋਈ ਆ ਉਦੋਂ ਦੀ, ਕਦੇ ਫੋਨ ਤੇ ਗੱਲ ਹੋਈ ਆ ਵੀ ਭਾਈ ਆਹ ਨੁਕਸਾਨ ਹੋ ਰਿਹਾ ਤੁਹਾਡਾ? ਤੁਹਾਡੇ ਰਾਹੀਂ ਹੁੰਦੀ ਇੱਕ ਦੋ, ਉਹਨੂੰ ਮੈਂ ਕਹਿੰਦਾ ਨਾ ਮੈਨੂੰ ਕਹਿ ਦਿੰਦਾ ਬਸ। ਨਹੀਂ ਉਦਾਂ ਸਿੱਧੀ ਗੱਲ ਨਹੀਂ ਹੋਈ ਫੋਨ ਤੇ? ਸਿੱਧੀ ਨਹੀਂ ਮੇਰੇ ਨਾਲ, ਜਗਿੰਦਰ ਨਾਲ ਤਾਂ ਹੁੰਦੀ ਰਹਿੰਦੀ ਹੈ। ਚਾਹੁੰਦੇ ਹੋ? ਕਿਵੇਂ ਚਾਹੁੰਦੇ ਹੋ ਤੁਸੀਂ ਗੱਲ ਕਰਨੀ? ਨਹੀਂ ਮੈਂ ਹਜੇ ਨਹੀਂ। ਅਸੀਂ ਲਾ ਕੇ ਦਈਏ ਫੋਨ? ਨਹੀਂ ਮੈਂ ਹਜੇ ਮੈਂ ਨਾ ਫਿਰ ਮੈਂ 6 ਮੈਂਬਰੀ ਕਮੇਟੀ ਤੋਂ ਬਾਗੀ ਨਾ ਹੋ ਸਕਦਾ। 6 ਮੈਂਬਰੀ ਕਮੇਟੀ ਨਾਲੇ ਕਹਿੰਦੇ ਏਕਤਾ ਕਰਨੀ, ਨਹੀਂ ਮੈਂ 6 ਮੈਂਬਰੀ ਕਮੇਟੀ ਕਰੂ। ਕਾਹਦੇ ਵਾਸਤੇ ਚੁਣਦੇ ਨੇ ਆਗੂ ਆਪਾਂ? ਮੇਰੀ ਗੱਲ 6 ਮੈਂਬਰੀ ਕਮੇਟੀ ਕਹਿੰਦੇ ਹਾਂ ਤੈਂ ਕਿਉਂ ਕਰਿਆ? ਤੈਨੂੰ ਤਾਂ ਸਾਡੇ ਮੋਰਚੇ ਪਤਾ ਵੀ ਫਿਰ ਸਜ਼ਾ ਵੀ ਮਿਲਦੀ ਹੈ ਬੰਦੇ ਨੂੰ ਜੇ ਕੋਈ ਗਲਤ ਕੰਮ ਕਰ ਜੇ। ਉਹ ਤੂੰ 6 ਮੈਂਬਰੀ ਕਮੇਟੀ ਕਿਉਂ ਬਣਾਈ? ਤੂੰ ਆਪ ਸਿੱਧੀ ਗੱਲ ਲੱਗਿਆ ਕਰਨ। 6 ਮੈਂਬਰੀ ਫੋਨ ਕਰੇ, 6 ਮੈਂਬਰੀ ਉਹਦੇ ਕੋਲੇ ਜਾਵੇ, ਡੱਲਿਆ ਦੀ ਕਮੇਟੀ ਫੋਨ ਕਰੇ ਉਹਨਾਂ ਦੇ ਕੋਲੇ ਜਾਵੇ। ਮੈਂ ਸਿੱਧਾ ਨਹੀਂ ਕਰਦਾ। ਲੋਕ ਵੱਡੇ ਜਾਂ ਕਮੇਟੀ? ਲੋਕ ਵੱਡੇ। ਲੋਕ ਤਾਂ ਚਾਹੁੰਦੇ ਨੇ ਵੀ ਰੁਲਦੂ ਸਿੰਘ ਮਾਨਸਾ ਵੀ ਧਰਨੇ ਦੇ ਵਿੱਚ ਆਵੇ। ਆਹੋ ਠੀਕ ਹੈ, ਚੰਗੀ ਗੱਲ ਹੈ। ਜਿਹੜਾ ਦਿਲੋਂ ਬੰਦਾ ਕੋਈ ਗੱਲ ਇਹ ਕਹਿੰਦਾ ਵੀ ਆਉਣਾ ਚਾਹੀਦਾ, ਅੱਛੀ ਬਾਤ ਹੈ। ਪਰ ਇੱਕ ਪਾਸੇ ਤਾਂ ਸਾਨੂੰ ਕਹਿੰਦੇ ਨੇ ਇਹ ਕਮਜ਼ੋਰ ਨੇ, ਇਹ ਲੜ ਨਹੀਂ ਸਕਦੇ, ਉਹੀ ਮਤਲਬ ਆਪਦੀਆਂ ਇੰਟਰਵਿਊਆਂ ਪਾਉਂਦੇ ਨੇ, ਉਹ ਨਕੰਮੇ ਨੇ, ਉਹ ਡਰਦੇ ਨੇ। ਇੱਕ ਪਾਸੇ ਕਹਿੰਦੇ ਤੁਸੀਂ ਜਾਂਦੇ ਕਿਉਂ ਨਹੀਂ? ਹੁਣ ਜਦੋਂ ਅਸੀਂ ਡਰਦੇ ਹਾਂ, ਅਸੀਂ ਨਕੰਮੇ ਹਾਂ, ਫਿਰ ਸਾਨੂੰ ਉੱਥੇ ਜਾਣ ਬਾਰੇ ਕਹਿਣ ਦੀ ਕੀ ਲੋੜ ਹੈ? ਨਾ ਜ਼ਿੰਦਗੀ ਵੀ ਡਰੇ। ਉਹ ਤਾਂ ਲੋਕ ਕਹਿੰਦੇ ਨੇ ਨਾ, ਜਿਹੜੇ ਅੰਦੋਲਨ ਨੂੰ ਖਰਾਬ ਕਰਨਾ ਚਾਹੁੰਦੇ ਨੇ, ਉਹ ਸਾਰੇ ਲੋਕ ਨਹੀਂ, ਜਿਹੜੇ ਸ਼ਰਾਰਤੀ ਖਰਾਬ ਧੰਨ ਹੈ ਵੀ ਜਿਹੜੀ ਲੀਡਰਸ਼ਿਪ ਉਹ ਉੱਥੋਂ ਕੱਢ ਲਈ। ਕਰੋ ਸਵਾਲ ਕੀ ਹੋ ਜਾਂਦਾ ਫਿਰ? ਹੈ ਕਰੋ ਸਵਾਲ ਕੀ ਹੋ ਜਾਂਦਾ ਫਿਰ? ਕਿਵੇਂ ਤੁਸੀਂ ਕਹਿੰਦੇ ਹੋ ਧੰਨ ਲੀਡਰਸ਼ਿਪ ਉੱਥੋਂ ਕੱਢ ਲਈ? ਹਾਂ ਸਭ ਦੇ ਸਿਆਣਪ ਨਾਲ ਨੁਕਸਾਨ ਫਾਇਦਾ ਵੱਧ ਕਰਿਆ, ਨੁਕਸਾਨ ਘੱਟ ਹੋਣ ਦਿੱਤਾ। 700 ਬੰਦਾ ਉੱਥੇ ਅੰਦੋਲਨ ਦੀ ਭੇਟ ਚੜ ਗਿਆ। ਚਲੋ
ਉਹ ਮੇਰਾ ਖਿਆਲ ਹੈ ਉਹ 2 3 4 ਉਹ ਪਿੰਡ ਦੀ, 4 ਉਹ ਪਿੰਡ ਦੀ। ਉੱਥੇ 4 ਪਿੰਡਾਂ ਦਾ 12 ਮਹੀਨੇ 13 ਦਿਨਾਂ 'ਚ 750 ਬੁੱਢੇ, ਨੌਜਵਾਨ, ਇਸਤਰੀਆਂ, ਕੋਈ ਛੋਟੀ ਉਮਰ ਦਾ ਸ਼ਹੀਦ ਹੋ ਗਏ। ਮਿਲੇ ਉਹਨਾਂ ਮੇਰੀ ਗੱਲ ਸੁਣ ਲੈ ਜਿਹੜੀ ਮੈਂ ਤੈਨੂੰ ਸਵਾਲ ਦਾ ਜਵਾਬ ਤੇ ਢਿੱਲੋਂ ਸਾਹਿਬ, 4 ਪਿੰਡਾਂ 'ਚ 12 ਮਹੀਨੇ ਮਿਲ ਕੇ ਮੌਤਾਂ ਗਿਣਨੀ ਕਿੰਨੀਆਂ ਹੋਣਗੀਆਂ ਪਿੰਡ 'ਚ? ਮਿਲੇ ਉਹਨਾਂ ਖੜੀ ਮੇਰੀ ਜਿਹੜੀ ਗੱਲ ਮੈਂ ਇਹੀ ਪੁੱਛ ਰਿਹਾ ਵੀ ਉਹਨਾਂ ਪਰਿਵਾਰਾਂ ਨੂੰ ਮਿਲੇ ਹੋ ਬਾਅਦ ਚੋਂ? ਅੰਦੋਲਨ ਨੂੰ 2.5 ਸਾਲ ਨਹੀਂ, ਉਹ ਸਾਰਾ ਨਹੀਂ ਮਿਲ ਜਾ। ਜਿਵੇਂ ਕੋਈ ਮੇਰੀ ਜਥੇਬੰਦੀ ਦੇ ਜਿੰਨੇ ਹੈਗੇ ਨੇ ਉਹਨਾਂ ਨੂੰ ਮੈਂ ਮਿਲਦਾ, ਜਿਹੜੀ ਜਥੇਬੰਦੀ ਜੁੜੇ ਨੇ, ਜਿਹੜੇ ਨਹੀਂ ਨਾਲ ਜੁੜੇ ਤਾਂ ਜਿਹੜੇ ਲਵੇ ਉਹ ਜਾ ਕੇ ਉਹਨਾਂ ਨੂੰ ਮਿਲਦੇ। ਮੇਰਾ ਖਿਆਲ ਉਹ ਪਿੰਡਾਂ 'ਚ ਕਿਹੜਾ ਉਦੋਂ ਮੌਤਾਂ ਨਹੀਂ ਹੋਈਆਂ 4 ਪਿੰਡਾਂ 'ਚ। ਮੇਰਾ ਕਹਾ ਉਦੋਂ ਉੱਥੇ ਤਾਂ 7 ਪਿੰਡਾਂ 'ਚ ਉਦੋਂ 14 ਹੋ ਗਈਆਂ। ਇਹ ਮੌਤ ਤਾਂ ਆਉਣੀ ਹੀ ਆਉਣੀ ਹੈ, ਚਾਹੇ ਅਸੀਂ ਲੜਾਈ ਜਾਂ ਚਾਹੇ ਕਾਸੇ 'ਚ। ਜ਼ਿਆਦਾ ਨੁਕਸਾਨ ਕਦੋਂ ਹੁੰਦਾ ਹੈਗਾ ਵੀ ਕੋਈ ਅਸੀਂ ਲੜਾਈ ਜ਼ਿਆਦਾ ਤਿੱਖੀ ਕਰ ਬੈਠੇ, ਜਿਵੇਂ ਸਾਡਾ ਹੁਣ ਇੱਕ ਨੌਜਵਾਨ ਸ਼ਹੀਦ ਹੋਇਆ, ਠੀਕ ਹੈ ਨਾ ਗੱਲ, ਵੀ ਉਦੋਂ ਸਾਨੂੰ ਬਚ ਕੇ ਚੱਲਣ ਦੀ ਲੋੜ ਹੈ, ਉਹਨੂੰ ਬਚਾ ਕੇ ਰੱਖਣ ਦੀ। 26 ਜਨਵਰੀ ਨੂੰ ਵੀ ਹੋਇਆ ਸੀ ਨਵਰੀਤ ਸ਼ਹੀਦ। ਹਾਂ, ਉਹ ਵੀ ਗੋਲੀ ਲੱਗੀ ਸੀ। ਮਤਲਬ ਜਿਹੜਿਆਂ ਨੇ ਉਦੋਂ ਸ਼ਰਾਰਤ ਕੀਤੀ, ਰੌਲਾ ਪਾਇਆ। ਸ਼ਰਾਰਤ ਦਾ ਕਿਸਾਨ ਆਗੂ ਹੀ ਕਰਦੇ ਨੇ, ਸਟੇਜਾਂ ਦੇ ਉੱਪਰੋਂ ਭਾਸ਼ਣ ਦਿੰਦੇ ਰਹੇ ਕਿਸਾਨ ਅੱਜ ਵੀ ਉਹ ਭਾਸ਼ਣ ਉਵੇਂ ਜ਼ਿਕਰੀ ਪਏ ਨੇ ਕਿ ਅਸੀਂ ਹਿੱਕ ਤੇ ਨੱਚਣਾ ਚੜ ਕੇ ਅਸੀਂ ਦੱਸਣਾ ਦਿੱਲੀ ਨੂੰ ਵੀ ਅਸੀਂ ਪੰਜਾਬ ਤੋਂ ਆਏ ਆ। ਇੱਕ ਟਰੈਕਟਰ ਦੇ ਮਗਰ 2-2 ਟਰੈਕਟਰ ਪਾ ਕੇ ਲਾਓ, ਕਿਹਾ ਨਹੀਂ ਇਹ? ਬਿਲਕੁਲ ਲਈ 2 ਲਗਾਈ ਤੇ ਇੱਕ ਲੱਕੜ ਤੰਬੜਤੀ, ਰਾਸਣ ਤੀ 5 ਮਹੀਨੇ। ਨਹੀਂ, ਉਸ ਤੋਂ ਬਾਅਦ ਜੋ ਕਿਹਾ ਵੀ 26 ਵੀ ਜਿਵੇਂ ਤੁਸੀਂ ਪਹਿਲਾਂ ਆਏ ਸੀ ਇੱਕ ਟਰੈਕਟਰ ਮਗਰ 2 ਟਰਾਲੀਆਂ ਪਾ ਕੇ ਉਵੇਂ ਟਰੈਕਟਰ ਲੈ ਕੇ ਆਓ। ਅਸੀਂ ਕੁਛ ਕਹਿਤਾ ਸਟੇਜਾਂ ਤੋਂ, ਜਦੋਂ ਅਸੀਂ ਰੋਕਤਾ ਸੀ ਰੁਕ ਜਾਣਾ ਸੀ ਵੀ ਜਾਣਾ ਨਹੀਂ, ਵੀ ਅਸੀਂ ਤਾਂ ਚਲ ਕੁਛ ਵੀ ਕਹਿਤਾ, ਲੀਡਰ ਐਲਾਨ ਕਰਤਾ ਯਾਰ ਮੁੱਕ ਗਿਆ ਫੈਸਲਾ। ਮੈਂ ਕਹਿੰਦਾ ਡੱਲੇਵਾਲ ਸਾਹਿਬ ਗਏ, ਡੱਲੇਵਾਲ ਸਾਹਿਬ ਸਾਰਾ ਜ਼ੋਰ ਲਾ ਰਹੇ ਵੀ ਮੇਰੀ ਸਹੁੰ ਖਾਓ ਗਾਹ ਨਹੀਂ ਜਾਣਾ। ਸਿਆਣਪ ਹੈ ਲੀਡਰ ਦੀ, ਮੰਨੀ ਉਹ ਕਹਿੰਦਾ ਮੇਰੀ ਸਹੁੰ ਖਾਓ ਗਾਹ ਨਹੀਂ ਜਾਣਾ, ਮੈਂ ਤੁਸੀਂ ਗਾਹ ਨਹੀਂ ਜਾਣਾ। ਔਰ ਫਿਰ ਤਾਂ ਮਗਰਲੇ ਪਾਸੇ ਰਹੋ ਲੀਡਰ ਦੇ। ਜੇ ਮਤਲਬ ਉਹ ਲੀਡਰ ਹਜੇ ਪਿੱਛੇ ਖੜੇ ਨੇ ਤੇ 4 ਘੰਟੇ 8 ਘੰਟੇ ਪਹਿਲਾਂ ਪਹੁੰਚ ਜਾਂਦੇ ਨੇ ਬੰਦੇ। ਮਤਲਬ ਉਹਦਾ ਕਾਰਨ ਕੀ ਹੈ? ਮੈਂ ਕਹਿੰਦਾ ਚਾਹੇ ਜਜ਼ਬਾਤ ਨੇ ਸਾਡੇ ਨੌਜਵਾਨਾਂ ਦੇ, ਪਰ ਲੀਡਰ ਦੀ ਮੰਨ ਕੇ ਤਾਂ ਜਾਣ। ਜਿਹੜੀ ਲੀਡਰ ਕੁਛ ਕਹਿੰਦਾ, ਲੀਡਰ ਕਹਿੰਦਾ ਤੁਸੀਂ ਮੇਰੀ ਸਹੁੰ ਖਾਓ, ਹੋਰ ਲੀਡਰ ਕੀ ਕਹਿ ਸਕਦਾ ਹੈਗਾ? ਪਰ ਫਿਰ ਮੋਰਚਾ ਵੇਚ ਕੇ ਆਏ ਹੋ? ਕਿਉਂ ਵੇਚ ਕੇ ਆਵਾਂ? ਮੈਂ ਤਾਂ ਮੰਗਾ ਜਿੱਤ ਕੇ। ਜਿਹੜੀਆਂ ਗੱਲਾਂ ਆਈਆਂ ਸਾਹਮਣੇ ਕਿ ਇੱਕ ਪੈਗ ਵੀ ਖੜਕਦੇ ਰਹੇ ਨੇ ਉੱਥੇ, 3000 ਕਰੋੜ 'ਚ ਮੋਰਚਾ ਵੀ ਵੇਚਤਾ, ਇਹ ਗੱਲ ਕਿਹਨੇ ਕਹੀ? 3000 ਕਰੋੜ ਸਾਨੂੰ ਤਾਂ ਨਹੀਂ ਪਤਾ, ਅਸੀਂ ਤਾਂ ਗੱਲਾਂ ਸੁਣਦੇ ਹਾਂ, ਸਾਨੂੰ ਤਾਂ ਨਹੀਂ ਪਤਾ ਕਿਹਨੇ ਕਹੀ। ਢਿੱਲੋਂ ਮੁਕਰਨਾ ਗੱਲ ਅੰਮ੍ਰਿਤਧਾਰੀ ਬੰਦਿਆਂ ਤੋਂ ਮੇਰਾ ਖਿਆਲ ਹੈ। ਕਿਸੇ ਤੂੰ ਨਸ਼ੇ ਦੀ ਨਹੀਂ ਲੱਗਦਾ, ਚਾਹ ਤੱਕ ਨਹੀਂ ਪੀਂਦਾ, ਮੈਨੂੰ ਇੰਨਾ ਵੀ ਪਤਾ ਹੈਗਾ, ਠੀਕ ਹੈ। ਪਰ ਕੀ ਨੇ ਕਹੀ ਤੈਨੂੰ ਕਹਿਣੀ ਬੁਆ ਪ੍ਰੈਸ ਮੋਰੇ ਇੱਥੇ ਗੱਲ ਹੋ ਵੀ ਕੀ ਨੇ ਕਹੀ 3000 ਕਰੋੜ? ਨਹੀਂ ਮੈਂ ਖੜ ਰਿਹਾ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਅਸੀਂ ਤਾਂ ਤੁਹਾਨੂੰ ਪੁੱਛ ਰਹੇ ਹਾਂ ਵੀ ਕੀ ਮੋਰਚਾ ਵੇਚ ਕੇ ਆਏ ਹੋ? ਅਸੀਂ ਤਾਂ ਸਵਾਲ ਕਰਿਆ, ਤੁਸੀਂ ਆਪ ਹੀ ਕਹਿ ਰਹੇ ਹੋ ਕਿ ਜਿਹੜਾ ਮਰਜ਼ੀ ਸਵਾਲ ਕਰੋ। ਮੈਂ ਕਹਿਤਾ ਵੀ ਨਹੀਂ ਅਸੀਂ ਵੇਚ ਕੇ, ਤੁਸੀਂ ਕਿਹਾ ਵੀ ਜਿਹੜੇ ਪੈਗ ਖੜਕਣ ਦੀ ਗੱਲ ਕਰਦੇ, ਜਿਹੜੀ ਪੈਗ ਦੀ ਮੇਰੀ ਗੱਲ ਤਾਂ ਸੁਣੋ, ਜਿਹੜੀ ਪੈਗ ਦੀ ਗੱਲ ਚੱਲੀ ਤੇ ਮੈਨੂੰ ਗਾਹਾਂ ਨਹੀਂ ਖੜ ਜਾ। ਪਹਿਲਾਂ ਇਸੇ ਗੱਲ ਤੇ ਆ ਜਾ ਢਿੱਲੋਂ ਵੀ ਤੁਸੀਂ ਕਿਹਾ ਵੀ ਲੋਕ ਕਹਿੰਦੇ ਨੇ 3000 ਕਰੋੜ ਰੁਪਏ। ਨਹੀਂ ਲੋਕ ਨਹੀਂ, ਤੁਹਾਡੇ ਆਗੂ ਹੀ ਕਹਿੰਦੇ ਨੇ। ਕਿਹੜਾ ਨਾਂ ਲਈ ਮਾੜਾ ਨਾਂ ਲੈ ਦੇ। ਨਹੀਂ ਅਸੀਂ ਕਿਉਂ ਨਾ ਲਈਏ? ਤੁਹਾਨੂੰ ਵੀ ਤੁਹਾਨੂੰ ਪਤਾ ਨਹੀਂ ਵੀ ਕਿਹੜੇ ਆਗੂ ਨੇ। ਫਿਰ ਮੈਂ ਤਾਂ ਸਾਡੇ ਨੇ ਕਿਸੇ ਨੇ ਕਿਹਾ ਨਹੀਂ। ਮੈਂ ਫਿਰ ਜਿਹੜਾ ਪੈਗ ਦੀ ਗੱਲ ਚੱਲਦੀ ਆ ਵੀ ਪੈਗ ਖੜਕਦੇ ਰਹੇ ਨੇ, ਉਹ ਗੱਲ ਦੱਸੋ ਕਿੰਨੀ ਕੁ ਜਾਇਜ਼ ਆ? ਤੁਸੀਂ ਮਗਰਲੀ ਗੱਲ ਤੋਂ ਕੋਈ ਭੱਜ। ਮੈਂ ਤਾਂ ਤੁਸੀਂ ਦੱਸੋ ਵੀ 3000 ਕਰੋੜ ਰੁਪਇਆ ਕਿਹੜੇ ਕਿਹਨੇ ਕਿਹਾ? ਬਸ ਕਿਹੜਾ ਕਹਿੰਦੇ ਢਿੱਲੋਂ ਲੱਜਤ ਆ ਜੂ ਗੱਲ ਦੀ। ਨਹੀਂ ਅਸੀਂ ਕਿਉਂ ਕਹੀਏ, ਅਸੀਂ ਕਿਉਂ ਕਹੀਏ? ਤੁਹਾਡੇ ਆਗੂ ਫਿਰ ਕਿਸੇ ਨੇ ਕਹੀ ਨਹੀਂ, ਤੁਸੀਂ ਕਹੀ ਨਹੀਂ ਕਿਸੇ ਨੇ ਵੀ 3000 ਕਰੋੜ ਵਾਲੀ ਗੱਲ ਨੂੰ ਛੱਡ ਕੇ ਜੇਕਰ ਤੁਸੀਂ ਗੱਲ ਕਰਦੇ ਹੋ ਜਿਹੜੀ ਪੈਗ ਵਾਲੀ ਗੱਲ ਆ, ਉਹ ਵੀ ਤਾਂ ਹੋਈ ਆ। ਨਹੀਂ ਮੇਰੀ ਗੱਲ ਫਿਰ ਤਾਂ ਮੈਂ ਤਾਂ ਕਹਿੰਦਾ ਕਿਸੇ ਨੇ ਕਹੀ ਨਹੀਂ, ਚਿੱਠੀਆਂ ਵੀ ਵਾਇਰਲ ਹੋਈਆਂ, ਕਿਸੇ ਨੇ ਕਹੀ ਨਹੀਂ। ਮਤਲਬ ਜਦੋਂ ਜਾਂ ਤਾਂ ਉਹਦਾ ਨਾਂ ਲੈ ਦੇ ਫਿਰ ਮੈਂ ਮੰਨ ਜੂ, ਠੀਕ ਹੈ ਨਾ ਗੱਲ। ਹੁਣ ਆ ਗਈ ਗਾਹਾਂ ਪੈਗ ਦੀ ਗੱਲ, ਆ ਗਈ ਸਰ ਐਦੂ ਮੂਰਖਤਾਈ ਕੀ ਹੋਊਗੀ? ਮੰਤਰੀ ਦੀ ਘਰ ਵਾਲੀ ਮਤਲਬ ਉਹ ਕਰ ਦੂਗੀ ਇਹ ਸਾਰੇ ਬੇਸਮਝੀ ਦੀਆਂ ਗੱਲਾਂ। ਚਿੱਠੀਆਂ ਵੀ ਵਾਇਰਲ ਹੋਈਆਂ ਨਾ, ਕੋਈ ਵਾਰ ਨਹੀਂ ਹੋਇਆ, ਕੁਛ ਨਹੀਂ ਹੋਇਆ। ਰਾਤ ਨੂੰ 12 ਵਜੇ ਮੀਟਿੰਗਾਂ ਹੁੰਦੀਆਂ ਰਹੀਆਂ। ਮੀਟਿੰਗਾਂ ਤਾਂ ਦਿਨੇ ਵੀ, ਰਾਤ ਨੂੰ ਸਾਡੀਆਂ ਆਪਦੀਆਂ ਮੀਟਿੰਗਾਂ ਹੁੰਦੀਆਂ ਦੀਆਂ, ਹੋਰ ਤਾਂ ਕਿਸੇ ਨਾਲ ਨਹੀਂ ਹੁੰਦੀਆਂ ਦੀਆਂ। ਮਤਲਬ ਆਪ ਅਸੀਂ ਕਰ ਲੈਂਦੀ, ਜਿਹੜੀਆਂ ਜਥੇਬੰਦੀ ਆਪ ਚ ਵਿਚਾਰ ਰੱਖਦੇ ਸੀ, ਰਾਤ ਨੂੰ ਵੀ ਕਰ ਲੈਂਦੇ, ਦਿਨੇ ਵੀ ਕਰ ਲੈਂਦੇ, ਉਹ ਦਿੱਕਤ ਨਹੀਂ। ਹੋਰ ਕੋਈ ਮੀਟਿੰਗਾਂ ਤਾਂ ਹੁਣ 12 ਦਿਨਾਂ ਹੋਈਆਂ ਹੀ ਹੋਈਆਂ ਨੇ। ਸ਼ਾਹ ਨਾਲ ਵੀ ਮੀਟਿੰਗ ਹੋਈ ਹੈ। ਇੱਕ ਨਾ ਤੁਸੀਂ ਮੇਰੀ ਗੱਲ ਭੱਜੋ, ਮੈਂ ਕਹਿਣਾ ਜੇ ਕਿਸੇ ਲੀਡਰ ਨੇ ਕੋਈ ਗੱਲਬਾਤ ਕਰ ਵੀ ਲਈ, ਰੂਦੂ ਨੂੰ ਭਾਵੇਂ ਨਾ ਪਤਾ ਹੋਈ ਗੱਲ ਦਾ, ਉਹ ਮਾੜੀ ਨਹੀਂ ਹੁੰਦੀ। ਉਹ ਕੋਈ ਪਾਪ ਕਰਨ ਨਹੀਂ ਗਿਆ, ਉਹ ਇੱਕ ਮੋਰਚੇ ਨੂੰ ਨਿਮੇੜਨ ਵਾਸਤੇ, ਜਿੱਤਣ ਵਾਸਤੇ ਪਾਕਿਸਤਾਨ ਦੀ ਤੇ ਭਾਰਤ ਦੀ ਜੰਗ ਲੱਗ ਗਈ।
ਪਰ ਮੀਟਿੰਗਾਂ ਤਾਂ ਫੇਰ ਵੀ ਹੁੰਦੀਆਂ। ਕੋਈ ਕਹੇ ਤੁਸੀਂ ਮੀਟਿੰਗਾਂ ਕਿਉਂ ਕਰਦੇ ਹੋ, ਜੰਗ ਲੱਗੀ ਹੈ। ਜੰਗ ਨੂੰ ਮਿਟਾਉਣ ਵਾਸਤੇ ਮੀਟਿੰਗਾਂ ਹੁੰਦੀਆਂ। ਜੇ ਕਿਸੇ ਸਾਡੇ ਲੀਡਰ ਨੇ ਕੋਈ ਮਤਲਬ ਸਵਾਲ ਤਾਂ ਇਹ ਖੜਾ ਹੁੰਦਾ ਨਾ ਵੀ ਇਸ ਅੰਦੋਲਨ ਦੇ ਵਿੱਚ ਤੁਸੀਂ ਕਿਹਾ ਕਿ ਬਹੁਤ ਫਰਕ ਆ, ਦਿਨ ਰਾਤ ਦਾ ਫਰਕ ਕਹਿ ਰਹੇ ਹੋ। ਲੜਾਈ ਤਾਂ ਉਸੇ ਐਮਐਸਪੀ ਦੀ ਲੜ ਰਹੇ ਆ ਨਾ, ਲੜਾਈ ਤਾਂ ਉਸੇ ਜਿਹੜਾ ਤੁਸੀਂ ਕਹਿ ਰਹੇ ਹੋ ਬਿਜਲੀ ਐਕਟ ਦੀ ਲੜ ਰਹੇ ਆ ਨਾ। ਤੇ ਲੋ ਮੇਰੀ ਗੱਲ ਤਾਂ ਸੁਣੋ, ਮੰਗਾ ਤੁਸੀਂ ਕਿਹੜੀ ਲੜਾਈ ਤੇ ਮਹਾਪੰਚਾਇਤ ਕਰ ਰਹੇ ਹੋ? ਚਲੋ ਦੱਸ ਦਿਓ ਤੁਸੀਂ ਕਿਹੜੀ ਲੜਾਈ ਤੇ ਮਹਾਪੰਚਾਇਤ ਕਰ ਰਹੇ ਹੋ? ਉਹੀ ਮੰਗਾ ਜਿਹੜੀ ਸਾਮੀਆਂ, ਜਿੰਨੀਆਂ ਮੰਗਾ ਡੱਲੇਵਾਲ ਸਾਹਿਬ ਲੈ ਕੇ ਗਿਆ ਉਨੀਆਂ ਮੰਗਾ ਸਾਡੇ ਕੋਲ ਨੇ, ਉਹੀ ਸਾਮੀਆਂ। ਦੋ ਫਾੜ ਨਹੀਂ ਹੋ ਰਹੇ? ਕੌਣ ਕਰਦਾ ਦਫਾੜ? ਅਸੀਂ ਤਾਂ ਹੱਥ ਬੰਨ੍ਹਣ ਨੂੰ ਤਿਆਰ ਆ ਵੀ ਯਾਰ ਏਕਤਾ ਕਰ ਲਓ, ਆ ਜਾਓ ਮਤ ਏਕਤਾ ਕਰ ਲਈਏ। ਹੁਣ ਜਿਹੜੇ ਮੰਨ ਨਹੀਂ ਰਹੇ, ਜਿਹੜੇ ਹੱਥ ਖੜੇ ਕਰਾ ਰਹੇ ਨੇ ਰਾਜਨੀਤਿਕ ਲੋਕ, ਲਿਜਾਣੇ ਕਿ ਨਹੀਂ ਲਿਜਾਣੇ ਸਮਝ ਲੈ। ਜਿਹੜੇ 3-3 ਹਜ਼ਾਰ ਕਰੋੜ ਰੁਪਏ ਦਾ ਦੋਸ਼ ਲਾਉਂਦੇ ਨੇ, ਜਿਹੜੇ ਰਾਜੇਵਾਲ ਨੂੰ ਸਟੇਜ ਤੋਂ ਕਹਿੰਦੇ ਨੇ ਵੀ ਇਹ ਤਾਂ ਗਦਾਰ ਹੈ, ਐਸੇ ਸਟੇਜ ਤੋਂ ਜਿਹੜੀ ਚੱਲ ਰਹੀ ਉੱਥੇ ਸਮਝ ਲੈ। ਇੱਕ ਨੇ ਸਟੇਜ ਤੋਂ ਸੀਨੀਅਰ ਲੀਡਰ ਲੀਡਰ ਨੇ ਬੋਲਿਆ ਟਕੈਤ ਤਾਂ ਅੰਦੋਲਨ ਨੂੰ ਵੇਚ ਦਿੰਦਾ ਹੈ। ਕਿਹੜਾ ਅੰਦੋਲਨ ਵੇਚਤਾ ਟਕੈਤ ਨੇ? ਕਿਹੜੀ ਰਾਜੇਵਾਲ ਨੇ ਗਦਾਰੀ ਕਰ ਲਈ? ਮਤਲਬ ਮੈਂ ਪੁੱਛਣਾ ਚਾਹੁੰਦਾ ਉਹਨਾਂ ਨੂੰ, ਸਾਰੀ ਜ਼ਿੰਦਗੀ ਲਾਈ ਆ ਉਹਨਾਂ ਨੇ ਮਤਲਬ ਅੰਦੋਲਨ ਦੇ ਵਿੱਚ। ਫਿਰ ਉਦੋਂ ਨੌਜਵਾਨਾਂ ਨੇ ਕਿਹੜੀ ਗਦਾਰੀ ਕਰ ਲਈ ਸੀ ਜਦੋਂ ਤੁਸੀਂ ਸਟੇਜ ਤੋਂ ਕਿਹਾ? ਨੌਜਵਾਨਾਂ ਨੂੰ ਨਹੀਂ ਕਿਹਾ, 3-4 ਬੰਦਿਆਂ ਨੂੰ ਕਿਹਾ, 3-4 ਬੰਦਿਆਂ ਨੂੰ ਕਿਹਾ। 27 ਜਨਵਰੀ 2021 ਨਹੀਂ ਖੜੇ ਢਿੱਲੋਂ ਸਾਹਿਬ, ਕਿਹੜੇ ਬੰਦਿਆਂ ਨੂੰ ਕਿਹਾ? ਗੱਲ ਮੇਰੇ ਕਿਉਂ ਨਾ ਮੈਂ ਨਾ ਦੁਬਾਰੇ ਬਦਲ ਕੇ ਮੈਂ ਕਿਉਂ ਛੇੜਾਂ? ਅਸੀਂ ਕੁਝ ਬੰਦਿਆਂ ਨੂੰ ਕਿਹਾ, ਗਿਣਤੀ ਦੇ ਬੰਦਿਆਂ ਨੂੰ ਜਿਹੜਿਆਂ ਨੇ ਗਵਾਹੀ ਕਰੀ ਉਦੋਂ, ਦੂਜੇ ਨੂੰ ਕਿਸੇ ਨੂੰ ਕੋਈ। ਉਹਨਾਂ ਨੇ ਗਦਾਰੀ ਕਿਹੜੀ ਕਰੀ ਸੀ? ਚਲੋ ਮੈਂ ਬਸ ਜਿਹੜੀ ਮੈਂ ਗੱਲ ਜਨਵਰੀ 2021 ਦੀ ਗੱਲ ਯਾਦ ਆ? ਹਾਂ, ਜਦੋਂ ਪੰਨੂ ਪੰਧੇਰ ਦੀ ਸਟੇਜ ਤੇ ਗੋਲੇ ਸੁੱਟੇ ਜਾ ਰਹੇ ਸੀ, ਬੀਬੀਆਂ ਨੂੰ ਚੁੱਕਿਆ ਜਾ ਰਿਹਾ ਸੀ, ਰਣਜੀਤ ਸਿੰਘ ਦੇ ਕੇਸ ਖਿੱਚੇ ਜਾ ਰਹੇ ਸੀ, ਯਾਦ ਆ ਉਹ ਸਾਰਾ? ਯਾਦ ਆ। ਉਦੋਂ ਕਿਉਂ ਨਹੀਂ ਏਕਤਾ ਦੀ ਗੱਲ ਹੋਈ? 20 ਦਿਨ ਮਗਰੋਂ ਜਾਂਦਾ ਪੰਧੇਰ ਸਾਥੋਂ, ਸਾਨੂੰ ਤਾਂ ਉੱਥੇ ਰੋਕ ਲਿਆ। ਢਿੱਲੋਂ ਸਾਹਿਬ ਆਪ ਹੀ ਜਵਾਬ ਦੇ ਪੰਧੇਰ ਨੂੰ ਸਾਥੋਂ ਮੂਹਰੇ ਕਿਵੇਂ ਬਾਹਤ ਆ ਜਾ। ਗਾਹਾਂ ਗੱਲ ਤਾਂ ਫੇਰ ਕਰ ਲਾਂਗੇ ਆਪਾਂ, ਬਸ ਜਿਵੇਂ ਗਰਾਹਾਂ ਮਗਰ ਰੋਕਿਆ ਸੀ, ਪੰਧੇਰ ਨੂੰ ਸਾਡੇ ਮਗਰਲੇ ਪਾਸੇ ਕਿਉਂ ਨਾ ਰੋਕਿਆ? ਪ੍ਰਸ਼ਾਸਨ ਨੇ, ਸਰਕਾਰ ਨੇ, ਕਿੱਥੇ ਗੜਬੜਾ? ਤੁਸੀਂ ਕੀ ਮੰਨਦੇ? ਮੈਂ ਕਾਨੂੰਨ ਕੁਛ ਕਹਿਣ ਦੀ ਲੋੜ ਨਹੀਂ। ਇਸੇ ਕਰਕੇ ਤੁਹਾਡੇ ਕੋਲ ਆਏ ਨਾ ਇਹ ਗੱਲਾਂ ਦੇ ਜਵਾਬ। ਤੁਸੀਂ ਕੀ ਮੰਨਦੇ ਹੋ? ਮੈਂ ਤੁਹਾਨੂੰ ਪੁੱਛਣਾ ਚਾਹਣਾ, ਗਰਾਹਾਂ ਨੂੰ ਐਡੀ ਵੱਡੀ ਜਥੇਬੰਦੀ ਗਰਾਹਾਂ ਨੂੰ ਮਗਰ ਰੋਕ ਲਿਆ, ਸਾਡੀ ਸਟੇਜ ਤੇ ਕਰਾਉਣ ਨਹੀਂ ਦਿੱਤਾ, ਠੀਕ ਹੈ ਨਾ ਗੱਲ? ਰੋਕਿਆ ਕਿਹਨੇ ਆ? ਪ੍ਰਸ਼ਾਸਨ ਨੇ ਵੀ ਇਦੋਂ ਗਾਹਾਂ ਚੱਲ ਉਹਨਾਂ ਨੇ ਸਿਆਣ ਸੋਚ ਹੀ ਬੁੱਝ ਲਿਆ ਵੀ ਅਸੀਂ ਗਾਹਾਂ ਜਾਣਾ ਨਹੀਂ, ਮਗਰ ਬਹਿ ਗਏ ਸਾਥੋਂ, ਠੀਕ ਹੈ। ਇਹ ਸਾਥੋਂ ਮਗਰਲੇ ਪਾਸੇ ਕਿਉਂ ਨਾ ਬੈਠਾ ਗਾਹਾਂ? ਕਿਉਂਕਿ ਕਾਰਨ ਕੀ ਹੈ? ਇਸੇ ਕਰਕੇ ਤੁਹਾਡੇ ਕੋਲ ਆਏ ਅੱਜ ਵੀ ਤੁਸੀਂ ਜਵਾਬ ਇਹ ਤਾਂ ਫਿਰ ਪੰਧੇਰ ਹੀ ਦੱਸ ਸਕਦਾ ਵੀ ਉਹ ਕਿਉਂ ਗਾਹਾਂ ਕਿਵੇਂ ਵਗ ਗਿਆ। ਹੁਣ ਜਦੋਂ ਮੱਚਦੀ ਅੱਗ 'ਚ ਅਸੀਂ ਜਾਵਾਂਗੇ ਗਾਹਾਂ ਟੱਪ ਕੇ ਇੱਕ ਵੱਡੀ ਸਟੇਜ ਤੋਂ, ਫਿਰ ਤਾਂ ਹਮਲਾ ਵੀ ਹੋ ਸਕਦਾ ਹੈ। ਉਹਦੀ ਮਦਦ ਕਰਨਾ ਤਾਂ ਉਹ ਲਿਜਾਣ ਵਾਲੇ ਤੁਹਾਡਾ ਧਰਮ ਨਹੀਂ ਸੀ ਉਹਦੀ ਮਦਦ ਕਰਨਾ। ਕਰੀਏ ਬਾਕੀ ਬਸ ਥੋੜਾ ਜਿਹਾ ਇੱਕ ਬਚਤ ਰੱਖੀ ਸੀ ਵੀ ਉਹ 5-4 ਹਜ਼ਾਰ ਬੰਦਾ ਉਹ ਆ ਗਿਆ ਉਧਰੋਂ, 5000 ਸਾਡਾ ਮੁੰਡਾ ਵਗ ਜੇ, ਵੱਡਾ ਜਾਨੀ ਨੁਕਸਾਨ ਹੋ ਜੇ, ਵੀ ਤਰੀਕੇ ਨਾਲ ਰੋਕਿਆ ਜਾਵੇ ਉਹਨਾਂ ਨੂੰ। ਆਪ 'ਚ ਉਹ ਤਾਂ ਚਾਹੁੰਦੇ ਸੀ ਵੀ ਲੜਾਈ ਹੋ ਜੇ, ਸਾਡੇ RRS ਦੇ 5-7 ਬੰਦੇ ਮਾਰ ਦੇਣ, ਪੁਲਿਸ ਦੇ ਮਾਰ ਦੇਣ, ਉਦੋਂ ਬਾਅਦ ਅਸੀਂ ਮੋਰਚਾ ਚੁਕਾ ਦਈਏ। ਉਹੀ ਤਾਂ ਕਰਾਉਣਾ ਚਾਹੁੰਦੇ ਸੀਗੇ, ਉਹਨੂੰ ਅਸੀਂ ਰੋਕ ਲਿਆ। ਸਾਡੇ ਜਿਹੜੇ ਨੌਜਵਾਨ ਖੜ ਜਾਓ ਵੀ ਸਿਆਣੇ ਬੰਦੇ ਜਾਣਗੇ, ਜਾ ਕੇ ਗੱਲ ਕਰਨਗੇ, ਤੁਸੀਂ ਨਹੀਂ ਜਾਣਾ ਕਿਸੇ ਨੇ, ਰੋਕਿਆ ਉਹਨੂੰ। ਜੇ ਕਿਤੇ ਅਸੀਂ ਉੱਥੇ ਸਟੇਜ ਤੇ ਖੁੱਲ੍ਹ ਦੇ ਦਿੰਦੇ, ਉੱਥੇ ਵੱਡਾ ਦਿਖਾਂਤ ਹੋ ਜਾਂਦਾ, ਮਤਲਬ ਸਾਰਾ ਅੰਦੋਲਨ ਉਹਦੀ ਪੱਟਿਆ ਜਾਂਦਾ। ਉਹ ਉਦੋਂ ਤਾਂ ਨਹੀਂ ਹੋਇਆ, ਜਾਂ ਇਹ ਮਗਰੋਂ ਹੈ ਨਾ, ਇਹ ਤਾਂ ਜਿਹੜਾ ਹਮਲਾ ਤਾਂ ਹਮ ਬਾਅਦ 'ਚ ਹੋਇਆ ਸੀਗਾ। ਜਿਹੜਾ 26 ਨੂੰ ਮਤਲਬ ਹੋਇਆ, ਉਹ ਕੁਛ ਸ਼ਰਾਰਤੀ ਅਨਸਰ ਲੱਗੇ ਹੋਏ ਤੇ ਮੂਹਰੇ ਉਹਨਾਂ ਨੇ ਕਰਾਤਾ। ਸ਼ਰਾਰਤੀ ਅਨਸਰ ਕਿਵੇਂ ਮੂਹਰੇ ਲੱਗ ਗਏ? ਉਹ ਤਾਂ ਕਹਿੰਦੇ ਨੇ ਵੀ ਸਾਡੇ ਆਗੂ ਸਰਕਾਰ ਸਾਰਾ ਕੁਝ ਫਿੱਟ ਕਰ ਦਿੰਦੀ ਆ, ਵੱਡੀਆਂ ਗੱਲਾਂ ਫਿੱਟ ਕਰ ਦਿੰਦੀ ਆ ਸਰਕਾਰ। ਉਹ ਫੌਜਾਂ ਦੇ ਵਿੱਚ ਬੰਦੇ ਭਰਤੀ ਕਰ ਦਿੰਦੀ ਆ, ਬੱਚਾ ਲਾਉਂਦੀ ਆ। ਜਨਰਲ ਉਸੇ ਸਟੇਟਮੈਂਟ ਤੇ ਜੋ ਪਹਿਲਾਂ ਸੀ। ਕਿਵੇਂ? ਅੱਜ ਵੀ ਉਸੇ ਸਟੇਟਮੈਂਟ ਤੇ ਜੋ ਪਹਿਲਾਂ ਸੀ 2.5 ਸਾਲ 2.5 ਸਾਲ ਕੀ ਮਤਲਬ ਮੈਂ ਤੁਹਾਨੂੰ ਕਹੀ ਤੀ ਗੱਲ। ਰਹਿੰਦੀ ਦੁਨੀਆ ਤੱਕ ਕੀ ਇਸੇ ਸਟੇਟਮੈਂਟ ਤੇ ਰਹੋਗੇ ਜਿੰਨਾ ਚਿਰ ਜਾਵਾਂਗੇ। ਅੱਜ ਵੀ ਦੀਪ ਸਿੱਧੂ ਕੁਛ ਨਹੀਂ ਤੁਹਾਡੇ ਲਈ? ਮੈਂ ਕਿਉਂ ਨਾ ਲਵਾਂ ਕਿਸੇ ਦਾ ਮਤਲਬ, ਮੈਂ ਕਿਉਂ ਕਹੂੰਗਾ ਮਤਲਬ। ਇੱਥੇ ਮੇਰੇ ਸਵਾਲ ਕਰਤਾ ਚੰਡੀਗੜ੍ਹ ਪੱਤਰਕਾਰ ਨੇ, ਕਹਿੰਦੇ ਪ੍ਰਧਾਨ ਜੀ ਨੌਜਵਾਨ ਨਹੀਂ ਆਏ। ਮੈਂ ਕਿਹਾ ਨੌਜਵਾਨ ਤਾਂ ਆਏ ਨੇ, ਸ਼ਰਾਰਤੀ ਨਹੀਂ ਆਏ। ਨੌਜਵਾਨ ਤਾਂ ਆਏ ਨੇ। ਸ਼ਰਾਰਤੀ ਕਿਹਨੂੰ ਕਹਿੰਦੇ ਹੋ ਯਾਰ? ਮਤਲਬ ਤੂੰ ਨਹੀਂ ਮੈਨੂੰ 3000 ਦਾ ਜਵਾਬ ਦਿੱਤਾ, ਸਵਾਲ ਤਾਂ ਮੈਂ ਕਿਉਂ ਦੂੰ? ਤੂੰ ਆ ਕੇ 9 ਲੈ ਦੂੰ, ਤੂੰ 3000 ਦਾ 9 ਲੈ ਦੇ, ਮੈਂ ਲੈ ਦੂੰਗਾ, ਲੈ ਦੂੰ ਸੱਚੀ ਲੈ, ਚਾਹੇ ਕੁਛ ਹੋ ਜੇ। ਵੀ ਇਹ ਬੰਦੇ ਨੇ ਕਿਹਾ, ਕਹਿ ਦੇ ਵੀ ਇਹ ਬੰਦੇ ਨੇ ਕਿਹਾ 3000, ਮੈਂ 9 ਲਾਉਂਦੀ ਫਿਰ ਸਾਰਿਆਂ ਦਾ ਜਿਹੜੇ ਪਹਿਲਾਂ ਲਏ ਨੇ। ਹਾਂ ਕਰ ਲੈ, ਦੇਖ ਲੈ।
ਨਹੀਂ 3000 ਵਾਲਾ ਤਾਂ ਤੁਹਾਡਾ ਬੰਦਾ ਹੀ ਆ ਨਹੀਂ ਖਾ ਫਿਰ ਤੂੰ ਅਸੀਂ ਕਿਉਂ ਦੇਖੋ ਫਿਰ ਮੈਂ ਕਿਉਂ ਨਾ ਲਊਂਗਾ? ਮੈਂ ਸ਼ਰਾਰਤੀ ਕਹਤਾ ਉਹਨਾਂ ਨੂੰ ਜਿਹੜੇ ਗੜਬੜ ਕਰੀਏ, ਮੈਂ ਨਾ ਕਿਉਂ ਲਊਂਗਾ? ਜਿਨ੍ਹਾਂ ਨੇ 26 ਜਨਵਰੀ ਨੂੰ ਕਰੀ ਹੈ। ਹਾਂ, ਜਿਹੜੇ 26 ਜਨਵਰੀ ਕਰੀ, ਬਸ ਉਨੀ ਗੱਲ ਮੈਂ ਕਹੀ ਤੀ। ਮੈਨੂੰ ਮੈਂ ਕਿਉਂ ਨਾ ਲਊ? ਨਾ ਪਹਿਲਾਂ ਲੈਣਾ ਹੋਣੇ ਜੀ ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਇਹ ਗੱਲਬਾਤ ਸੀ ਉਹ ਰੁਲਦੂ ਸਿੰਘ ਮਾਨਸਾ ਦੇ ਨਾਲ ਕਰ ਰਹੇ ਸੀ। ਤਾਂ ਇਹ ਗੱਲਬਾਤ ਕਿਸਾਨ ਅੰਦੋਲਨ ਨੂੰ ਲੈ ਕੇ ਹੋਈ ਆ। ਬੇਸ਼ੱਕ ਉਹ 2020 ਦਾ ਕਿਸਾਨ ਅੰਦੋਲਨ ਹੋਵੇ ਤੇ ਬੇਸ਼ੱਕ ਉਹ 2024 ਦਾ ਕਿਸਾਨ ਅੰਦੋਲਨ ਹੋਵੇ, ਪਰ ਅੰਦੋਲਨ ਦੇ ਵਿੱਚੋਂ ਨਿਕਲਿਆ ਕੀ ਕੁਝ ਆ ਉਹ ਤਾਂ ਵਕਤ ਦੱਸੇਗਾ ਜਾਂ ਤੁਹਾਡੇ ਕਮੈਂਟ ਦੱਸਣਗੇ ਕਿ ਰੁਲਦੂ ਸਿੰਘ ਮਾਨਸਾ ਦੇ ਨਾਲ ਜੋ ਗੱਲਾਂ ਹੋਈਆਂ ਨੇ ਉਹ ਕਿੰਨੀਆਂ ਕੁ ਸਹੀ ਹੋਈਆਂ ਨੇ ਤੇ ਕਿੰਨੀਆਂ ਕੁ ਗਲਤ ਹੋਈਆਂ ਨੇ। ਤਾਂ ਸੋ ਮੈਂ ਤੁਹਾਡੇ ਰੂਬਰੂ ਇਹ ਇੱਕ ਮੁਲਾਕਾਤ ਲੈ ਕੇ ਹੋਇਆ ਸੀ, ਤਾਂ ਇਸ ਤੋਂ ਬਾਅਦ ਲਗਾਤਾਰ ਜਿਹੜੀਆਂ ਮੁਲਾਕਾਤਾਂ ਨੇ ਉਹ ਲੈ ਕੇ ਹਾਜ਼ਰ ਹੁੰਦਾ ਰਹਾਂਗਾ। ਰੁਲਦੂ ਸਿੰਘ ਜੀ ਕੁਛ ਹੋਰ ਤਾਂ ਨਹੀਂ ਕਹਿਣਾ? ਖਾਲਸਾ ਬਹੁਤ ਕੁਝ ਕਹਿ ਲਿਆ ਜੀ। ਤਾਂ ਰੁਲਦੂ ਸਿੰਘ ਜੀ ਵੀ ਫਤਿਹ ਬੁਲਾ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਅਜਿਹੀਆਂ ਮੁਲਾਕਾਤਾਂ ਹੁੰਦੀਆਂ ਰਹਿਣੀਆਂ ਨੇ। ਸ਼ੁਰੂਆਤ ਇੱਥੋਂ ਕਰ ਲਈਏ ਕਿ ਪਹਿਲਾਂ ਵਾਲੇ ਅੰਦੋਲਨ ਤੇ ਹੁਣ ਵਾਲੇ ਅੰਦੋਲਨ ਦੇ ਵਿੱਚ ਫਰਕ ਕਿੰਨਾ ਕੁ ਮੰਨਦੇ ਹੋ? ਹੁਣ ਕਿੱਥੇ 32 ਕਿੱਥੇ 4। ਫਿਰ ਇਹਨਾਂ ਨੇ ਬਿਆਨ ਦਿੱਤਾ ਵੱਡੀ ਪੱਧਰ ਵੀ 17 ਜਥੇਬੰਦੀਆਂ, 17 ਪੰਜਾਬ 'ਚ ਨਹੀਂ ਹੈਗੀਆਂ। ਕਿੱਥੇ 17 ਕਿੱਥੇ 400। ਇਹ 3-4 ਗੱਲਾਂ ਦਾ ਫਰਕ ਹੈ। ਪਰ ਇਕੱਠ ਤਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਲੱਗ ਰਿਹਾ ਉੱਥੇ। ਐਤਕੀ ਇਕੱਠ ਮੇਰੇ ਹਿਸਾਬ ਤੋਂ ਉਹ ਵੱਧ ਤੋਂ ਵੱਧ 15,000, ਘੱਟ ਤੋਂ ਘੱਟ 10,000। ਇਦੋਂ ਵੱਧ ਇਸ ਵਾਰ ਕਿਉਂ ਇੰਨੇ ਭੁਲੇਖੇ ਪੈ ਰਹੇ ਨੇ ਕਿ ਅਸੀਂ ਸਾਡੇ ਤੋਂ ਬਿਨਾਂ ਅੰਦੋਲਨ ਹੀ ਨਹੀਂ ਜਿੱਤਿਆ ਜਾਣਾ, ਸਾਡੇ ਤੋਂ ਬਿਨਾਂ ਦਿੱਲੀ ਨਹੀਂ ਪਹੁੰਚ ਸਕੇ, ਜਾਂ ਸਾਡੇ ਤੋਂ ਬਿਨਾਂ ਸਰਕਾਰ ਦੇ ਨਾਲ ਪੰਗੇ ਹੀ ਨਹੀਂ ਲਿਆ ਗਿਆ? ਕਿਸਾਨ ਦੇ ਉੱਪਰ ਬੁਲਟ ਦਾਗੀਆਂ ਜਾ ਰਹੀਆਂ ਨੇ। ਇੱਕ ਸਵਾਲ ਜਿਹੜਾ ਕਿ ਕਾਫੀ ਵਾਇਰਲ ਹੋ ਰਿਹਾ, ਇੱਕ ਕੁੜੀ ਨੇ ਪੁੱਛਿਆ ਸੀਗਾ ਸਵਾਲ, ਉਹ ਕਹਿੰਦੀ ਕਿ ਕੀ ਕਿਸਾਨ ਆਗੂਆਂ ਦੀ ਇਸ ਵਾਰ ਹੈਂਕੜਬਾਜ਼ੀ ਸਮਝੀਏ? ਹੈਂਕੜਬਾਜ਼ੀ ਕਿਸੇ 'ਚ ਨਹੀਂ। ਮੇਰੀ ਗੱਲ ਸੁਣੋ, ਇੱਕ ਫੋਰਨ ਤਾਂ ਪਹਿਲੇ ਸਾਡੇ ਚੱਲਦਾ। ਕੀ ਮੰਨਦੇ ਹੋ ਵੀ ਤੁਸੀਂ ਉਹ ਅੰਦੋਲਨ ਜਿੱਤ ਲਿਆ ਸੀ? ਹਾਂ ਬਿਲਕੁਲ। ਮੈਂ ਅੱਜ ਵੀ ਐਮਐਸਪੀ ਦੀ ਲੜਾਈ ਨਹੀਂ ਢਿੱਲੋਂ ਸਾਹਿਬ ਬੈਠੇ ਹੋਏ, ਮੈਨੂੰ ਜਵਾਬ ਦੇ ਦੇਣ ਦੇ। ਬਿਜਲੀ ਐਕਟ ਤਾਂ ਫਿਰ ਵੀ ਲਾਗੂ ਨਹੀਂ, ਬਿਲਕੁਲ ਨਹੀਂ। ਉਹਨਾਂ ਨੇ ਮੰਨ ਲਿਆ ਵੀ ਅਸੀਂ ਮਤਲਬ ਇਹਨੂੰ ਖਤਮ ਕਰ ਦਾਂਗੇ। ਮੇਰੀ ਗੱਲ ਸੁਣੋ, ਤਿੰਨੇ ਕਾਲੇ ਕਾਨੂੰਨ ਛੋਟੇ ਖਤਮ ਕਰੇ, ਉਹ ਮੰਗਾਂ ਤਾਂ ਉੱਥੇ ਜਾ ਕੇ ਜੁੜੀਆਂ। ਫਿਰ ਦੋਸ਼ੀ ਕੌਣ ਹੈ ਇਸ ਗੱਲ ਦਾ ਵੀ ਜਿਹੜਾ ਏਕਤਾ ਨਹੀਂ ਹੋਣ ਦਿੰਦਾ? ਅਸੀਂ ਤਾਂ ਤਿਆਰ ਸੀ। ਜਦੋਂ ਪਹਿਲਾਂ ਵਾਲਾ ਅੰਦੋਲਨ ਲੜਿਆ ਉਦੋਂ ਤੁਸੀਂ ਕਿਹਾ ਕਿ ਰਾਜਨੀਤਿਕ ਬੰਦਾ ਇੱਥੇ ਨਹੀਂ ਆਊਗਾ। ਬਿਲਕੁਲ। ਰਵਨੀਤ ਸਿੰਘ ਬਿੱਟੂ ਤੁਹਾਡੇ ਉੱਥੇ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਗਏ, ਉਹਨਾਂ ਦਾ ਤੁਸੀਂ ਵਿਰੋਧ ਕਰਿਆ। ਉਹਨਾਂ ਦੇ ਨਾਲ ਕੁਲਵੀਰ ਸਿੰਘ ਜੀ ਗਏ, ਉਹਨਾਂ ਦਾ ਵੀ ਵਿਰੋਧ ਕਰਿਆ। ਜਿਹੜਾ ਰਾਜਨੀਤਿਕ ਲੀਡਰ ਪਹਿਲਾਂ ਵਾਲੇ ਅੰਦੋਲਨ ਦੇ ਵਿੱਚ ਗਿਆ, ਤੁਸੀਂ ਉਹਨਾਂ ਦਾ ਵਿਰੋਧ ਕਰਿਆ। ਫਿਰ ਹੁਣ ਕਿਉਂ ਰਾਜਨੀਤਿਕ ਲੀਡਰ ਤੁਸੀਂ ਇਸ ਅੰਦੋਲਨ ਦਾ ਹਿੱਸਾ ਬਣ? ਏਕਤਾ ਦਾ ਜੇ ਭਗੌੜਾ ਹੈ, ਮੈਨੂੰ ਕਹਿਣਾ ਪਊਗਾ ਡੱਲੇ ਵਾਲਾ। ਓਸ਼ੋ ਕਹਿੰਦਾ ਕਿ ਰਾਜਨੀਤੀ ਬੁੱਢਿਆਂ ਦੀ ਉਹ ਖੇਡ ਆ ਜਿਹੜੀ ਨੌਜਵਾਨਾਂ ਦੀਆਂ ਲਾਸ਼ਾਂ ਤੇ ਖੇਡੀ ਜਾਂਦੀ ਆ, ਤੇ ਅੱਜ ਅਸੀਂ ਉਸੇ ਰਾਜਨੀਤੀ ਦੀ ਗੱਲ ਕਰਾਂਗੇ ਤੇ ਉਸੇ ਰਾਜਨੀਤੀ ਤੋਂ ਨਿਕਲੇ ਅੰਦੋਲਨਾਂ ਦੀ ਗੱਲ ਕਰਾਂਗੇ, ਕਿਉਂਕਿ ਨੌਜਵਾਨਾਂ ਦੀਆਂ ਲਾਸ਼ਾਂ ਵਿਸਦੀਆਂ ਨੇ ਅੰਦੋਲਨਾਂ ਦੇ ਵਿੱਚ। ਜਦੋਂ ਜਾਂਦੇ ਨੇ ਤਾਂ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੇ ਜੰਗ ਜਾਣ ਵਾਲੇ ਬੰਦੇ ਹੁੰਦੇ ਨੇ ਉਹ ਆਮ ਨਹੀਂ ਹੁੰਦੇ। ਉਹਨਾਂ ਨੂੰ ਪਤਾ ਹੁੰਦਾ ਕਿ ਅਸੀਂ ਮਰ ਵੀ ਜਾਣਾ, ਅਸੀਂ ਉੱਥੇ ਖੱਪ ਵੀ ਜਾਣਾ, ਪਰ ਫਿਰ ਵੀ ਅੰਦੋਲਨ ਦੇ ਵੱਲ ਨੂੰ ਉਹ ਮੂੰਹ ਕਰਕੇ ਤੁਰਦੇ ਨੇ ਤੇ ਅੰਦੋਲਨ ਦਾ ਹਿੱਸਾ ਬਣਦੇ ਨੇ। ਇਸ ਵਕਤ ਅਸੀਂ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਦੇ ਨਾਲ ਬੈਠੇ ਹਾਂ, ਕਿਉਂਕਿ ਇਹ ਤਸਵੀਰ ਇਸੇ ਕਰਕੇ ਤੁਹਾਡੇ ਰੂਬਰੂ ਕਰਨ ਲੱਗੇ ਹਾਂ। ਇੱਕ ਕਿਸਾਨੀ ਅੰਦੋਲਨ ਚੱਲ ਰਿਹਾ, ਪੰਜਾਬ ਤੇ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਕਿਸਾਨ ਨੇ, ਤੇ ਦੂਸਰੇ ਪਾਸੇ ਕਿਸਾਨ ਲੀਡਰਾਂ ਦੇ ਵਿੱਚ ਵਾਦ ਵਿਵਾਦ ਵੀ ਖੜਾ ਹੁੰਦਾ ਨਜ਼ਰ ਆ ਰਿਹਾ। ਅਸੀਂ ਸਵਾਗਤ ਕਰਦੇ ਹਾਂ ਜੀ, ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਵਰਕਲ ਸਾਹਿਬ। ਰੁਲਦੂ ਜੀ, ਸ਼ੁਰੂਆਤ ਇੱਥੋਂ ਕਰ ਲਈਏ ਕਿ ਪਹਿਲਾਂ ਵਾਲੇ ਅੰਦੋਲਨ ਤੇ ਹੁਣ ਵਾਲੇ ਅੰਦੋਲਨ ਦੇ ਵਿੱਚ ਫਰਕ ਕਿੰਨਾ ਕੁ ਮੰਨਦੇ ਹੋ? ਮੇਰਾ ਖਿਆਲ ਹੈ ਵੀ ਕਾਫੀ ਅੰਤਰ ਹੈ, ਬਹੁਤ ਜ਼ਿਆਦਾ ਵੱਡਾ ਅੰਤਰ ਹੈ ਪਹਿਲਾਂ ਵਾਲੇ ਅੰਦੋਲਨ ਨੂੰ। ਪਹਿਲਾਂ ਵਾਲਾ ਅੰਦੋਲਨ ਸ਼ੁਰੂ ਕੀਤਾ ਗਿਆ ਸੀ ਪੰਜਾਬ ਤੋਂ। ਪਹਿਲਾਂ ਟਰੈਕਟਰ ਮਾਰਚ ਕੀਤਾ, ਫਿਰ ਸੜਕਾਂ ਜਾਮ ਕੀਤੀਆਂ, ਫਿਰ ਸੜਕਾਂ ਜਾਮ ਤੋਂ ਰੇਲਾਂ ਰੋਕੀਆਂ। ਉਹ 3 ਮਹੀਨੇ ਅੰਦੋਲਨ ਪਹਿਲਾਂ ਸ਼ੁਰੂ ਹੋ ਗਿਆ ਸੀ ਇੱਥੇ। ਉਹ ਹੌਲੀ ਹੌਲੀ ਭਖਦਾ ਮਤਲਬ ਜੇ ਕਹਿ ਦਈਏ ਸਾਰੇ ਭਾਰਤ ਦੇ ਵਿੱਚ ਫੈਲ ਗਿਆ। ਇੱਕ ਤਾਂ ਇਹਦਾ ਇਹੀ ਫਰਕ ਹੈ। ਇੱਕ ਇਹ ਫਰਕ ਹੈਗਾ, ਉਦੋਂ ਸਾਡੀ ਇਕਜੁੱਟਤਾ ਸੀ। ਜਿਵੇਂ ਪੰਜਾਬ ਦੇ ਵਿੱਚ 12 ਜਥੇਬੰਦੀਆਂ ਦਾ ਇੱਕ ਗਰੁੱਪ ਬਣਿਆ ਹੋਇਆ ਸੀ, 13 ਦਾ ਇੱਕ ਬਣਿਆ ਹੋਇਆ ਸੀ। 13 ਗਰੁੱਪ ਹੈਗਾ ਸੀ ਰਾਜੇਵਾਲ ਸਾਹਿਬ ਨਾਲ,
12 ਹੈਗਾ ਦੀ ਸਾਡੇ ਨਾਲ। ਅਸੀਂ ਪਹਿਲਾਂ ਦੋਨੇ ਗਰੁੱਪ ਇਕੱਠੇ ਹੋਏ, ਆਪਦੇ ਮਤਭੇਦ ਪਾਸੇ ਕੱਢੇ, ਆਪਦੇ ਵਿਚਾਰ ਪਾਸੇ ਰੱਖੇ। ਬਾਕਾਇਦੇ ਮੋਗੇ ਮੀਟਿੰਗ ਹੋਈ, ਉੱਥੇ ਮੈਂ ਖੁਦ ਆਪ ਕਿਹਾ ਵੀ ਰਾਜੇਵਾਲ ਸਾਹਿਬ ਦੀ ਪ੍ਰਧਾਨਗੀ ਹੋਣੀ ਚਾਹੀਦੀ ਹੈ। ਇਹ ਲੱਗ ਜੇ ਪਤਾ ਵੀ ਇਕਤਾ ਹੋ ਗਈ, ਰਾਜੇਵਾਲ ਦੀ ਪ੍ਰਧਾਨਗੀ ਹੋਈ। ਅਸੀਂ ਆਪਦੇ ਸਾਰੇ ਵਿਚਾਰ ਛੱਡ ਕੇ ਅਸੀਂ ਇਹਦੀ ਸ਼ੁਰੂਆਤ ਕਰਤੀ। ਫਿਰ ਸਾਡੀਆਂ ਚੰਡੀਗੜ੍ਹ ਤੁਸੀਂ ਆਉਂਦੇ ਰਹੋ ਜੀ, ਕਈ ਪ੍ਰੈਸ ਕਾਨਫਰੰਸਾਂ ਹੋਈਆਂ, ਅਸੀਂ ਮੀਟਿੰਗਾਂ ਕਰੀਆਂ ਵੀ ਆਪਾਂ ਗਾਹਾਂ ਤਿਆਰੀ ਕਰਨੀ ਹੈ ਦਿੱਲੀ ਦੀ। ਉਹ ਹੌਲੀ ਹੌਲੀ ਕਰਦੇ ਕਰਦੇ ਸਾਡੀਆਂ ਮਤਲਬ 32 ਜਥੇਬੰਦੀਆਂ ਹੋ ਗਈਆਂ, ਚੱਲ ਪਏ। ਇੱਕ ਉਦੋਂ ਅਸੀਂ ਇਹ ਕਹਿ ਕੇ ਤੁਰੇ ਸੀਗੇ ਵੀ ਅਸੀਂ ਜਿੱਥੇ ਸਰਕਾਰ ਸਾਨੂੰ ਰੋਕੂਗੀ ਅਸੀਂ ਗਾਹਾਂ ਨਹੀਂ ਜਾਣਾ, ਬੈਠਾਂਗੇ। ਸਰਕਾਰ ਨੇ ਮੇਰਾ ਖਿਆਲ ਇਸ ਗੱਲ ਤੋਂ ਭੋਲਾ ਕੰਮ ਰੱਖਿਆ, ਉਹਨੇ ਨਹੀਂ ਇੰਤਜ਼ਾਮ ਤਕੜੇ ਕਰੇ। ਠੀਕ ਹੈ, ਚਲੋ ਨਾਲ ਸਾਡੇ ਨੌਜਵਾਨ ਸੀਗੇ, ਸਾਰੇ ਲੋਕ ਸੀ ਪੰਜਾਬ ਦੇ, ਗਾਹਾਂ ਹਰਿਆਣੇ ਸਰਗਰਮ ਸੀਗੇ। ਕਈ ਥਾਂ 'ਤੇ ਹਰਿਆਣੇ ਵਾਲਿਆਂ ਨੇ ਉਹ ਜਿਹੜੇ ਬੈਰੀਅਰ ਸੀ ਉਹ ਚੱਕਤੇ, ਕਈ ਵਾਰ ਆਪਣੇ ਪੰਜਾਬ ਦੇ ਨੌਜਵਾਨਾਂ ਲਈ ਲੋਕਾਂ ਨੇ ਉਹ ਚੱਕਤੇ, ਤਾਂ ਅਸੀਂ ਦਿੱਲੀ ਪਹੁੰਚ ਗਏ। ਮੋਰਚਾ ਜਚ ਗਿਆ, ਵਧੀਆ ਚੱਲਿਆ। ਅਤੇ ਐਤਕੀ ਜਿਹੜਾ ਪਹਿਲਾਂ ਹੀ ਕਿਹਾ ਗਿਆ ਵੀ ਜੋ ਕੁਛ ਵੀ ਪੰਦਨ ਕਰ ਲਈਏ, ਮਤਲਬ ਵੀ ਅਸੀਂ ਤੋੜ ਕੇ ਜਾਵਾਂਗੇ, ਅਤੇ ਸਰਕਾਰ ਨੇ ਵੀ ਆਪਦੇ ਪੱਕੇ ਪ੍ਰਬੰਧ ਕਰ ਲਏ। ਉਹ ਕੰਧਾਂ ਕੱਢ ਦੇਣੀਆਂ, ਇੱਟਾਂ ਦੀ ਨਹੀਂ ਕੱਢੀਆਂ, ਸਗੋਂ ਬਾਜਰੀ ਦੀਆਂ ਕੱਢਦੀਆਂ, ਲੋਹੇ ਦੇ ਕਿੱਲ ਕੱਢ ਦੇਣੇ, ਉਹਨਾਂ ਨੇ ਵੀ ਆਪਦੀ ਮਜ਼ਬੂਤੀ ਕਰ ਲਈ। ਅਤੇ ਇੱਧਰੋਂ ਜਥੇਬੰਦੀਆਂ ਵੀ ਘੱਟ ਰਹਿ ਗਈਆਂ, ਸਾਰੀਆਂ ਜਥੇਬੰਦੀਆਂ ਤਾਂ ਹੈ ਨਹੀਂ। ਹੁਣ ਜਦੋਂ ਮੰਨੋਗੇ ਇਸ ਮੋਰਚੇ ਦੇ ਵਿੱਚ ਜਿਹੜੀਆਂ 32 ਜਥੇਬੰਦੀਆਂ ਚੋਂ ਸਿਰਫ 4 ਜਥੇਬੰਦੀਆਂ, ਡੱਲੇਵਾਲ ਸਾਹਿਬ, ਸਰਜੀਤ ਫੂਲ, ਸੰਘਾ, ਬਲਦੇਵ ਸਰ, ਪੁਰਾਣੀਆਂ ਚੋਂ ਜੇ ਆਪਾਂ ਕਰਦੇ 32 ਚੋਂ ਜਿਹੜੀਆਂ ਲੜਕੀਆਂ ਆਈਆਂ ਅੰਦੋਲਨ ਉਹ ਚੋਂ 4 ਨੇ। ਹੁਣ ਕਿੱਥੇ 32 ਕਿੱਥੇ 4। ਫਿਰ ਇਹਨਾਂ ਨੇ ਬਿਆਨ ਦਿੱਤਾ ਵੱਡੀ ਪੱਧਰ ਵੀ 17 ਜਥੇਬੰਦੀਆਂ, 17 ਪੰਜਾਬ 'ਚ ਨਹੀਂ ਹੈਗੀਆਂ, ਕੁਛ ਹਰਿਆਣੇ ਦੀਆਂ ਨੇਗੀਆਂ, ਕੁਛ ਰਾਜਸਥਾਨ ਦੀਆਂ ਨੇ, ਕੁਛ ਯੂਪੀ ਦੀਆਂ ਨੇ, ਕੁਛ 2 ਬਾਹਰੋਂ ਹੋਣਗੀਆਂ। ਕਿੱਥੇ 17 ਕਿੱਥੇ 400, ਇਹ 3-4 ਗੱਲਾਂ ਦਾ ਫਰਕ ਹੈ। ਜੋ ਤੁਸੀਂ ਕਿਹਾ ਕਿ ਇਸ ਵਾਰ ਜਿਹੜਾ ਅੰਦੋਲਨ ਆ ਉਹਦਾ ਕਾਫੀ ਫਰਕ ਆ। ਜਿਹੜਾ ਪਹਿਲਾਂ ਵਾਲਾ ਅੰਦੋਲਨ ਸੀ ਉਹ ਸਾਰੀਆਂ ਜਥੇਬੰਦੀਆਂ ਨੇ ਇਕੱਠੇ ਹੋ ਕੇ ਲੜਿਆ। ਇਸ ਵਾਰ ਪੰਜਾਬ ਦੀਆਂ 4 ਜਥੇਬੰਦੀਆਂ ਅੰਦੋਲਨ ਲੜ ਰਹੀਆਂ ਨੇ, ਪਰ ਇਕੱਠ ਤਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਲੱਗ ਰਿਹਾ ਉੱਥੇ। ਨਹੀਂ, ਬਿਲਕੁਲ ਐਤਕੀ ਇਕੱਠ ਮੇਰੇ ਹਿਸਾਬ ਤੋਂ ਉਹ ਵੱਧ ਤੋਂ ਵੱਧ 15,000, ਘੱਟ ਤੋਂ ਘੱਟ 10,000, ਇਸ ਤੋਂ ਵੱਧ ਨਹੀਂ। ਉਦੋਂ ਗਿਆ ਜੇ ਸਾਰੇ ਭਾਰਤ ਦੇ ਵਿੱਚੋਂ ਲਾ ਦੀਏ, ਵਿੱਚ ਹਰਿਆਣਾ, ਵਿੱਚ ਰਾਜਸਥਾਨ, ਵਿੱਚ ਪੰਜਾਬ, ਵਿੱਚ ਦੂਜੀਆਂ ਸਟੇਟਾਂ, ਯੂਪੀ, ਉਦੋਂ ਲੱਖਾਂ ਦਾ ਗਿਆ ਸੀਗਾ ਪਹਿਲੀ ਵਾਰ। ਅਤੇ ਫਿਰ ਜਦੋਂ ਅਸੀਂ ਜੱਜ ਗਏ ਫਿਰ ਤਾਂ ਉੱਥੇ ਲੱਖਾਂ ਦੀ ਗਿਣਤੀ ਕਹਿੰਦੇ ਇਕੱਠ ਰਹੇਗਾ। ਇਸ ਵਾਰ ਕਿਉਂ ਇੰਨੇ ਭੁਲੇਖੇ ਪੈ ਰਹੇ ਨੇ ਕਿ ਸਾਡੇ ਤੋਂ ਬਿਨਾਂ ਅੰਦੋਲਨ ਹੀ ਨਹੀਂ ਜਿੱਤਿਆ ਜਾਣਾ, ਸਾਡੇ ਤੋਂ ਬਿਨਾਂ ਦਿੱਲੀ ਨਹੀਂ ਪਹੁੰਚ ਸਕੇ, ਜਾਂ ਸਾਡੇ ਤੋਂ ਬਿਨਾਂ ਸਰਕਾਰ ਦੇ ਨਾਲ ਪੰਗੇ ਹੀ ਨਹੀਂ ਲਿਆ ਗਿਆ? ਨਹੀਂ, ਇਹ ਤਾਂ ਅਸੀਂ ਕਿਸੇ ਨੇ ਗੱਲ ਨਹੀਂ ਕਹੀ, ਕਿਸੇ ਦੀ ਲੀਡਰ ਨੇ ਸਾਡੇ। ਪ੍ਰੈਸ ਕਾਨਫਰੰਸ ਦੇ ਜ਼ਰੀਏ ਜਦੋਂ ਤੁਹਾਡੇ ਨਾਲ ਸਵਾਲ ਜਵਾਬ ਹੁੰਦੇ ਨੇ, ਪੱਤਰਕਾਰ ਸਵਾਲ ਜਵਾਬ ਕਰਦੇ ਨੇ, ਤਾਂ ਉਦੋਂ ਵੀ ਪ੍ਰੋਪਰ ਤਰੀਕੇ ਨਾਲ ਜਵਾਬ ਨਹੀਂ ਦਿੱਤੇ ਜਾਂਦੇ ਕਿਸਾਨ। ਨਹੀਂ, ਚਲੋ ਇੱਕ ਤਾਂ 2 ਗੱਲਾਂ ਹੁੰਦੀਆਂ, ਲੀਡਰਸ਼ਿਪ ਵੀ ਕਾਫੀ ਹੁੰਦੀ ਹੈ, ਪ੍ਰੈਸ ਵੀ ਬਹੁਤ ਜ਼ਿਆਦਾ ਹੁੰਦੀ ਹੈ। ਜਿਵੇਂ ਤੁਸੀਂ ਹੁਣ ਅੱਜ ਬਹਿ ਕੇ ਗੱਲ ਪੁੱਛ ਲਓਗੇ, ਉੱਥੇ ਸੰਭਵ ਵੀ ਨਹੀਂ ਹੈਗੀ। ਹਰ ਇੱਕ ਪੱਤਰਕਾਰ ਇਹ ਸੋਚਦਾ ਮੈਂ ਪੁੱਛ ਜਾਂ ਸਵਾਲ। ਮੈਂ ਕਹਿੰਦਾ ਸਾਡੇ ਤੁਸੀਂ ਲੀਡਰਾਂ ਨੂੰ ਪੜ੍ਹੇ ਲਿਖੇ ਜਾਂਦੇ ਹੁੰਦੇ ਹੋ, ਵੀ ਪ੍ਰੈਸ ਹੁੰਦੀ ਹੈ ਜੀ। ਤੁਸੀਂ ਵੀ ਜੇ ਪਹਿਲਾਂ ਆਪਦੀ ਇੱਕ ਮੀਟਿੰਗ ਕਰਕੇ ਆਓ, ਅਸੀਂ ਦੇਖੋ ਅਸੀਂ ਸਰਕਾਰ ਨਾਲ ਮੀਟਿੰਗਾਂ ਕਰੀਆਂ, ਉੱਥੇ ਮੇਰਾ ਖਿਆਲ 12 ਮੀਟਿੰਗਾਂ ਮੰਗੂ ਹੋਈਆਂ, ਸਾਡਾ ਤੈਅ ਕਰਿਆ ਸੀ ਵੀ 4 ਲੀਡਰ ਬੋਲਣਗੇ। ਲੀਡਰ ਸੀ ਬਦਲ ਜ਼ਰੂਰ ਦਿੰਦੇ ਸੀ ਵੀ ਐਤਕੀ ਆਹ 4 ਬੋਲਣਗੇ, ਦੂਜੇ ਦੀ ਤਾਕਤ ਨਹੀਂ ਸੀ ਵੀ ਉਹ ਬੋਲ ਜੇ। ਮੈਂ ਤੁਹਾਨੂੰ ਵੀ ਰਾਏ ਦੇਣੀ ਚਾਹੁੰਦਾ, ਜਿੰਨੀ ਪ੍ਰੈਸ ਤੁਸੀਂ ਬਾਹਰ ਖੜੇ ਤੁਸੀਂ ਰਾਏ ਕਰ ਲਓ ਵੀ ਆਹ 5 ਪੱਤਰਕਾਰ ਇਸ ਮੀਟਿੰਗ ਦੇ ਵਿੱਚ ਕਿਸਾਨਾਂ ਨੂੰ ਸਵਾਲ ਕਰਨਗੇ। ਇੱਕ ਨੇ ਸਵਾਲ ਕਰਤਾ, ਕਿਸਾਨਾਂ ਨੇ ਜਵਾਬ ਦਿੱਤਾ, ਦੂਜੇ ਸੁਣੀ ਗਏ, ਲਿਖੀ ਗਏ, ਦੂਜੇ ਨੇ ਸਵਾਲ ਕਰਤਾ, 5 ਜਾਣੇ ਸਵਾਲ ਕਰੋ ਸੀ ਇੱਕ ਵਾਰੀ। ਹੁਣ ਤੁਸੀਂ ਲੀਡਰ ਉੱਥੇ ਅਸੀਂ 10 ਬੈਠੇ ਹਾਂ ਜਿਹੜੇ ਮੂਹਰੇ ਜਵਾਬ ਦੇਣਾ ਗਿਆ, ਜਿਵੇਂ ਕਹਿੰਦੇ 11 ਕਬਾਹੇ ਦੀ ਅਸੀਂ ਇਸ ਗੱਲਬਾਤ 'ਚ। ਅਤੇ ਮੇਰੇ ਖਿਆਲ 'ਚ ਤੁਹਾਡਾ ਹੋਊ 100 ਪੱਤਰਕਾਰ ਮੇਰੇ ਹਿਸਾਬ ਜਿੰਨੀ ਸਾਰੀ ਪ੍ਰੈਸ ਇਕੱਠੀ ਹੋਈ ਸੀ, ਅਤੇ ਸਾਰੇ ਇੱਕ ਲਗਤ ਬੋਲੋਗੇ। ਮੈਨੂੰ ਤਾਂ ਇਹ ਲੱਗਦਾ ਤੁਹਾਡੀ ਸਿਆਣਪ ਵੀ ਰੁੱਝ ਜਾਂਦੀ ਹੈ, ਸਾਡੀ ਤਾਂ ਰੁੱਝਦੀ ਆ ਕਿਸਾਨ ਲੀਡਰਾਂ ਦੀ। ਮਤਲਬ ਜਿਹੜੀ ਪ੍ਰੈਸ ਹੈ, ਜੇ ਕਹਿ ਦਈਏ ਕਲਮ ਤਲਵਾਰ ਨਾਲ ਤਿੱਖੀ ਹੁੰਦੀ ਹੈ, ਜਿਹੜਾ ਵੱਡਾ ਕੰਮ ਕਰ ਜਾਂਦੀ ਹੈ। ਜੇ ਉਹ ਦਾ ਸੂਝ ਨਾਲ ਆਪਦਾ ਸਵਾਲ ਨਹੀਂ ਪੁੱਛਣਗੇ, ਮਤਲਬ ਉਹੀ ਜਿਵੇਂ ਆਮ ਜਟਕਾ ਰੌਲਾ ਪੈਂਦਾ, ਰੌਲਾ ਪਾਉਣਗੇ ਉੱਤੋਂ ਦੀ, ਉਹ ਉੱਤੋਂ ਦੀ, ਫਿਰ ਲੀਡਰ ਕੀ ਜਵਾਬ ਦੇ ਦੂਗਾ? ਇੱਕ ਸਵਾਲ ਜਿਹੜਾ ਕਿ ਕਾਫੀ ਵਾਇਰਲ ਹੋ ਰਿਹਾ, ਇੱਕ ਕੁੜੀ ਨੇ ਪੁੱਛਿਆ ਸੀਗਾ ਸਵਾਲ, ਉਹ ਕਹਿੰਦੀ ਕਿ ਕੀ ਕਿਸਾਨ ਆਗੂਆਂ ਦੀ ਇਸ ਵਾਰ ਹੈਂਕੜਬਾਜੀ ਸਮਝੀਏ? ਕਿ ਕਿਸਾਨ ਜਿਹੜਾ SKM ਕਹਿ ਰਿਹਾ, ਅਸੀਂ ਪੋਲੀਟੀਕਲ ਧਿਰ ਦੇ ਵੱਲੋਂ ਵੀ ਉਹਨਾਂ ਨੇ ਚੋਣਾਂ ਲੜੀਆਂ ਨੇ, SKM ਨੇ, ਅਤੇ ਉਹ ਉਹਨਾਂ ਦੇ ਨਾਲ ਸੰਧੀ ਨਹੀਂ ਕਰਨ ਨੂੰ ਤਿਆਰ ਹੈਗਾ, ਜਿਹੜਾ ਗੈਰ ਰਾਜਨੀਤਿਕ ਧੜਾ ਗਾ। ਹੈਂਕੜਬਾਜੀ ਕਿਸੇ 'ਚ ਨਹੀਂ। ਮੇਰੀ ਗੱਲ ਸੁਣੋ, ਮੇਰਾ ਖਿਆਲ ਹੈ ਜਦੋਂ ਆਪਾਂ ਅੰਦੋਲਨ ਜਿੱਤ ਕੇ ਆਏ ਸੀਗੇ, ਆਉਣ ਸਾਰ ਇੱਕ ਫੋਰਮ ਤਾਂ ਪਹਿਲੇ ਸਾਡੇ ਚੱਲਦਾ। ਕੀ ਮੰਨਦੇ ਹੋ ਵੀ ਤੁਸੀਂ ਉਹ ਅੰਦੋਲਨ ਜਿੱਤ ਲਿਆ ਸੀ? ਹਾਂ, ਬਿਲਕੁਲ।
ਮੈਂ ਅੱਜ ਵੀ ਐਮਐਸਪੀ ਦੀ ਲੜਾਈ ਨਹੀਂ ਢਿੱਲੋਂ ਸਾਹਿਬ ਉੱਥੇ ਬੈਠੇ ਹੋਏ ਮੈਨੂੰ ਜਵਾਬ ਦੇ ਦੇਣ ਦੇ। ਇੱਥੋਂ ਅਸੀਂ ਕਿੰਨੀਆਂ ਮੰਗਾਂ ਲੈ ਕੇ ਗਿਆ? ਤਿੰਨੇ ਕਾਲੇ ਕਾਨੂੰਨ, ਬਿਜਲੀ ਐਕਟ, ਪਰਾਲੀ ਐਕਟ। ਬਿਜਲੀ ਐਕਟ ਤਾਂ ਫਿਰ ਵੀ ਲਾਗੂ ਨਹੀਂ ਬਿਲਕੁਲ ਨਹੀਂ, ਉਹਨਾਂ ਨੇ ਮੰਨ ਲਿਆ ਵੀ ਅਸੀਂ ਮਤਲਬ ਇਹਨੂੰ ਖਤਮ ਕਰ ਦਾਂਗੇ। ਮੇਰੀ ਗੱਲ ਸੁਣੋ, ਤਿੰਨੇ ਕਾਲੇ ਕਾਨੂੰਨ ਤੁਹਾਡੇ ਖਤਮ ਕਰੇ, ਉਹ ਮੰਗਾਂ ਤਾਂ ਉੱਥੇ ਜਾ ਕੇ ਜੁੜੀਆਂ। ਸਰਕਾਰੀ ਖਰੀਦ, ਵਡੇਪਾ ਪੈਨਸ਼ਨ, ਲਖਵੀਰ ਖੀਰੀ ਵਾਲਾ ਮਸਲਾ, ਸਮਝਣਾ ਗੱਲ, ਇਹ ਕਾਫੀ ਮੰਗਾਂ ਤਾਂ ਉੱਥੇ ਜਾ ਕੇ 10,000 ਰੁਪਇਆ ਪੈਨਸ਼ਨ ਵਡੇਪਾ, ਇਹ ਉੱਥੇ ਜੁੜ ਗਈਆਂ। ਮਤਲਬ ਕੁਛ ਬੰਦੇ ਚਾਹੁੰਦੇ ਸੀ ਵੀ ਇਹ ਅੰਦੋਲਨ ਦੀ ਫੂਕ ਨਿਕਲ ਜੇ ਇੱਥੇ। ਮੈਂ ਜਿਹੜੀ ਗੱਲ ਸੁਣ ਕਰਨੀ ਚਾਹੁੰਦਾਗਾ ਵੀ ਉਹ ਕਹਿੰਦੇ ਸੀ ਵੀ ਤੁਸੀਂ ਲਾ ਲਓ ਵੀ 19 ਤਰੀਕ ਨੂੰ ਐਲਾਨ ਕਰਿਆ ਮੋਦੀ ਨੇ, 11 ਨੂੰ ਉੱਠ ਜਾ 20 ਦਿਨ ਲੱਗੇ ਸਾਡੇ ਉਹਨੂੰ ਸੈੱਟ ਕਰਨ ਤੇ। ਕੁਛ ਤਾਂ ਪ੍ਰੈਸ ਲੱਗੀ ਹੋਈ ਸੀ ਇਸ ਗੱਲ ਤੇ, ਉਹਨੂੰ ਮੈਂ ਮੋਦੀ ਪ੍ਰੈਸ ਕਹਾਂ ਕੀ ਕਹਾਂ ਵੀ ਅੰਦੋਲਨ ਨੂੰ ਇੱਥੇ ਖਰਾਬ ਕੀਤਾ ਜਾਵੇ, ਇੱਥੇ ਰਿਹਾ ਵੀ ਜਾਣਾ ਨਹੀਂ ਜੀ। ਮੇਰੀ ਪ੍ਰੈਸ ਨੇ ਤੁਹਾਡਾ ਸਾਥ ਦਿੱਤਾ? ਨਹੀਂ ਮੈਂ ਕੁਛ ਪ੍ਰੈਸ ਕਿਹਾ ਜੀ, ਮੈਂ ਕੁਛ ਪ੍ਰੈਸ, ਜਿਹੜੀ ਪ੍ਰੈਸ ਨੇ ਤੁਹਾਡਾ ਸਾਥ ਦਿੱਤਾ ਉਹਨਾਂ ਦਾ ਤੁਸੀਂ ਕਿੰਨਾ ਕੁ ਸਾਥ ਦਿੱਤਾ? ਕਿਉਂਕਿ ਕਾਫੀ ਪੱਤਰਕਾਰਾਂ ਨੂੰ NIA ਦੇ ਨੋਟਿਸ ਆਏ, ਕਾਫੀ ਪੱਤਰਕਾਰਾਂ ਨੂੰ ਜੁਰਮਾਨੇ ਭਰਨੇ ਪਏ ਨੇ, ਉਹਨਾਂ ਦਾ ਤੁਸੀਂ ਕਿੰਨਾ ਕੁ ਸਾਥ ਦਿੱਤਾ ਜਥੇਬੰਦੀਆਂ? ਮੇਰੀ ਗੱਲ ਸੁਣੋ, ਆ ਸਾਡਾ ਨੌਜਵਾਨ ਗਿਆ, ਸ਼ਹੀਦ ਹੋ ਗਿਆ, ਜਾਣ ਗਏ, ਤੁਹਾਡੀ ਜਾਨ ਤਾਂ ਨਹੀਂ ਗਈ? ਕੀ ਹੋ ਗਿਆ ਜੇ ਤੁਹਾਡੇ ਤੇ ਇੱਕ ਪਰਚਾ ਦਰਜ ਹੋ ਗਿਆ? ਲਖੀਮਪੁਰ ਖੀਰੀ 'ਚ ਇੱਕ ਪੱਤਰਕਾਰ ਦੀ ਡੈਥ ਹੋਈ ਹੈ। ਨਹੀਂ ਮੇਰੀ ਗੱਲ ਤਾਂ ਸੁਣੋ ਵੀ ਮੇਰਾ ਮਤਲਬ ਕਿ ਜੇ ਪੱਤਰਕਾਰ ਦੀ ਜਾਨ ਜਾਂਦੀ ਆ ਫੇਰ ਹੀ ਸਾਥ ਦਿਓਗੇ? ਨਹੀਂ ਮੇਰਾ ਕਹਿਣ ਦਾ ਮਤਲਬ ਉਸ ਜਾਨਾਂ ਜਾਂਦੀਆਂ ਹੁੰਦੀਆਂ ਸਰ, ਜਾਂਦੀਆਂ ਜਦੋਂ ਲੜਾਈ ਲੜਾਂਗੇ, ਜੰਗ ਲੜਾਂਗੇ, ਉਹ ਤਾਂ ਜਾਨਾਂ ਜਾਂਦੀਆਂ। ਜਿਹੜੀ ਮੈਂ ਤੁਹਾਨੂੰ ਗੱਲ ਕਹਿਣਾ ਵੀ ਹੈਂਕੜਬਾਜੀ, ਅਸੀਂ ਆਏ ਆਪਣਾ ਕੀ ਹੈ ਆਪਣਾ ਗ੍ਰਾਹਾਂ ਸਾਹਿਬ ਅੱਡ ਲੜ ਰਹੀ ਸੀ ਪਹਿਲਾਂ ਵੀ, ਧਨੇਰ ਤੇ ਪੰਨੂ ਅੱਡ ਲੜ ਰਹੇ ਸੀਗੇ, ਠੀਕ ਹੈ ਨਾ ਗੱਲ। ਅਸੀਂ ਇਲੈਕਸ਼ਨ ਚਲੇ ਗਏ, ਕੁਛ ਇਲੈਕਸ਼ਨ ਤੋਂ ਡੱਲੇਵਾਲ ਸਾਹਿਬ ਬਾਹਰ ਰਹਿ ਗਿਆ, ਅਸੀਂ ਫੇਰ ਕੋਸ਼ਟ ਕੀਤੀ, ਸਾਰਾ ਨੂੰ ਹਿੰਮਤ ਜ਼ਿਆਦਾ ਰਾਜਲ ਨੇ ਕਰੀ। ਆਪਣਾ ਕੀ ਸੀਗਾ ਇੱਕ ਖੇਤੀਬਾੜੀ ਹਰ ਕਹਿ ਦਈਏ ਉਹਦਾ ਨਾਂ ਸੀਗਾ, ਉਹਦੀ ਮੌਤ, ਉਹਦਾ ਭੋਗ ਪਾਇਆ ਸੀ ਉਹਨੇ, ਉਹ ਉੱਥੇ ਭੋਗ ਤੇ ਮੈਨੂੰ ਵੀ ਸੱਦ ਲਿਆ। ਅਸੀਂ 11 ਜਥੇਬੰਦੀਆਂ ਬਾਗੀਆਂ। ਰਾਜਲ ਨੇ ਇੱਕ ਗੱਲ ਕਹੀ ਸੀ ਵੀ ਆਪਾਂ ਨੂੰ ਇਕਤਾ ਕਰਨੀ ਚਾਹੀਦੀ ਹੈ, ਜੇ ਕਿਸੇ ਤੋਂ ਫਰਕ ਰਹਿ ਗਿਆ ਉਹ ਬੰਦਾ ਫੀਲ ਕਰ ਲੇ ਵੀ ਮੈਥੋਂ ਫਰਕ ਹੋ ਗਿਆ, ਮੈਂ ਫੀਲ ਕਰਦਾ। ਤੇ ਜਦੋਂ ਮੈਨੂੰ ਬੋਲਣ ਦਾ ਟਾਈਮ ਮਿਲਿਆ ਮੈਂ ਕਿਹਾ ਵੀ ਰਾਜਲ ਸਾਹਿਬ ਤਾਂ ਬਹੁਤ ਵਧੀਆ ਗੱਲ ਕਰੀ, ਜਿਹੜਾ ਬੰਦਾ ਏਕਤਾ ਤੋਂ ਭੱਜੂਗਾ ਉਹ ਕਿਸਾਨਾਂ ਦਾ ਗੁਜ਼ਾਰ ਹੋਊਗਾ। ਮੈਂ ਉੱਥੇ ਇੰਨੀ ਗੱਲ ਕਹਿ ਕੇ, ਤੇ ਨਾਲ ਹੀ ਮੈਂ ਰਾਜਲ ਨੂੰ ਬੇਨਤੀ ਕੀਤੀ ਵੀ ਤੂੰ ਮੀਟਿੰਗ ਸੱਦ ਲੈ। ਤੁਸੀਂ ਕਦੋਂ ਏਕਤਾ ਕੀਤੀ ਹੁਣ? ਸੁਣ ਲਓ ਨਾ ਮੇਰੀ ਗੱਲ ਤਾਂ ਸੁਣ ਲਓ, ਵੀ ਸਾਰੇ ਮੈਨੂੰ ਜਵਾਬ ਤਾਂ ਦੇ ਦੇਣ। ਤਾਂ ਰਾਜਲ ਨੇ 18 ਦੀ ਮੀਟਿੰਗ ਸੱਦ ਲਈ, 18 'ਚ ਕੋਈ ਸਾਡਾ ਫਰਕ ਪੈ ਗਿਆ ਮੀਟਿੰਗ ਜਾਣ 'ਚ, ਉਲਝ ਗਈ ਤਾਣੀ ਸਾਡੀ। ਦੂਜੀ ਵਾਰ ਅਸੀਂ ਮੀਟਿੰਗ ਸੱਦ ਕੇ ਵੀ ਇਹਦਾ ਹੱਲ ਕਿਵੇਂ ਕਰੀਏ, ਏਕਤਾ ਕਰਨੀ ਲਾਜ਼ਮੀ ਹੈ। ਅਸੀਂ 3 ਕਮੇਟੀਆਂ ਬਣਾਈਆਂ, 5 ਮੈਂਬਰੀ ਕਮੇਟੀ ਜਿਹੜੀ ਰਾਜਾਂ ਨਾਲ ਗੱਲ ਨਹੀਂ, ਉਹਦੇ ਵਿੱਚ ਮੈਂ ਵੀ ਸੀਗਾ, ਤੇ ਇੱਕ ਕਮੇਟੀ ਭਨੇਰ ਨਾਲ ਗੱਲ ਕਰਨੀ ਸੀ, ਇੱਕ ਡੱਲੇਵਾਲ ਸਾਹਿਬ ਨਾਲ ਕਰਨੀ। ਰਾਜਾਂ ਨਾਲ ਮੈਂ 3-4 ਮੀਟਿੰਗਾਂ ਮੈਂ ਖੁਦ ਆਪ ਗਿਆ, 3 ਕਮੇਟੀਆਂ ਹੋਈਆਂ, ਰਾਜਾ ਸਾਹਿਬ ਤਾਂ ਆ ਗਈ, ਹੋ ਗਈ ਇੱਕ ਤਾਂ। ਫਿਰ ਅਸੀਂ ਭਨੇਰ ਕੋਲੇ ਗਈ ਸਾਡੀ ਕਮੇਟੀ, ਉਹਨੇ ਇੱਕ ਗਿੱਦੜ ਚਿੱਠਾ ਲਿਖਤਾ ਜੀ ਪਹਿਲਾਂ ਤੁਸੀਂ ਸ਼ਰਤਾਂ ਮੰਨੋ ਸਾਡੀਆਂ। ਮਤਲਬ ਕੀ ਸੀ? ਚੱਲ ਸ਼ਰਤਾਂ ਵੀ ਕੁਛ ਵੀ ਹੋਣ, ਅਸੀਂ ਕਿਹਾ ਵੀ ਦਿੱਲੀ ਵਾਲਾ ਕੰਮ ਦਿੱਲੀ ਰਹਿ ਗਿਆ, ਹੁਣ ਦੁਬਾਰਾ ਏਕਤਾ ਕਰ, ਕੋਈ ਕਿਸੇ ਦੀ ਨਾ ਅਸੀਂ ਤੁਹਾਨੂੰ ਸ਼ਰਤ ਮਨਾਈਏ ਨਾ ਅਸੀਂ ਮੰਨੀਏ। ਅਸੀਂ ਜਵਾਬ ਦਿੱਤਾ। ਡੱਲੇਵਾਲ ਕਹਿੰਦਾ ਮੈਂ ਤਾਂ ਗੱਲ ਹੀ ਨਹੀਂ ਕਰਨੀ। ਏਕਤਾ ਨਾ ਹੋਣ ਦਾ ਜ਼ਿੰਮੇਦਾਰ ਬੰਦਾ ਕੌਣ ਹੈ? ਮੈਂ ਪ੍ਰੈਸ ਨੂੰ ਬੇਨਤੀ ਕਰਦਾ ਵੀ ਕਿਹੜਾ ਬੰਦਾ ਏਕਤਾ ਨਹੀਂ ਚਾਹੁੰਦਾ। ਬਰਨਾਲੇ ਦੇ ਵਿੱਚ ਵੱਡਾ ਇਕੱਠ ਹੋਇਆ, ਭਨੇਰ ਨੇ ਇਹ ਗੱਲ ਕਹੀ ਵੀ ਜੇ ਏਕਤਾ ਵਾਸਤੇ ਹੱਥ ਬੰਨਣੇ ਪੈ ਗਏ ਮੈਂ ਹੱਥ ਵੀ ਮੰਨੂਗਾ। ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ। ਰੂਦੂ ਸਿੰਘ ਵੀ ਕਹਿੰਦਾ ਵੀ ਹੱਥ ਬੰਨਣੇ ਪੈ ਗਏ ਹੱਥ ਮੰਨਾਂਗੇ, ਫਿਰ ਬੰਨ ਲਓ। ਸੁਣ ਲਓ ਮੇਰੀ ਗੱਲ, ਤੂੰ ਹੁਣ ਮੈਨੂੰ ਗੱਲ ਕਰ ਰਿਹਾ ਵੀ ਏਕਤਾ ਉਹਦੇ। ਡੱਲੇਵਾਲ ਨੇ ਕੀ ਕਿਹਾ? 5 ਵਾਰੀ ਲੋਕਾਂ ਦੇ ਹੱਥ ਖੜੇ ਕਰਾਏ, ਬੋਲੋ ਰਾਜਨੀਤਿਕ ਲੋਕਾਂ ਨੂੰ ਲੈ ਕੇ ਜਾਣਾ ਕਿ ਨਹੀਂ। ਹੁਣ ਜਦੋਂ ਲੀਡਰ ਨਹੀਂ ਕਹਿ ਦੂਗਾ, ਲੋਕ ਤਾਂ ਮਗਰ ਨਹੀਂ ਕਹਿਣਗੇ, ਫਿਰ ਦੋਸ਼ੀ ਕੌਣ ਹੈ ਇਸ ਗੱਲ ਦਾ ਵੀ ਜਿਹੜਾ ਏਕਤਾ ਨਹੀਂ ਹੋਣ ਦਿੰਦਾ? ਅਸੀਂ ਤਾਂ ਤਿਆਰ ਸੀ। ਜਦੋਂ ਪਹਿਲਾਂ ਵਾਲਾ ਅੰਦੋਲਨ ਲੜਿਆ ਉਦੋਂ ਤੁਸੀਂ ਕਿਹਾ ਕਿ ਰਾਜਨੀਤਿਕ ਬੰਦਾ ਇੱਥੇ ਨਹੀਂ ਆਊਗਾ। ਬਿਲਕੁਲ। ਰਵਨੀਤ ਸਿੰਘ ਬਿੱਟੂ ਤੁਹਾਡੇ ਉੱਥੇ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਗਏ, ਉਹਨਾਂ ਦਾ ਤੁਸੀਂ ਵਿਰੋਧ ਕਰਿਆ। ਉਹਨਾਂ ਦੇ ਨਾਲ ਕੁਲਵੀਰ ਸਿੰਘ ਜੀ ਗਏ, ਉਹਨਾਂ ਦਾ ਵੀ ਵਿਰੋਧ ਕਰਿਆ। ਜਿਹੜਾ ਰਾਜਨੀਤਿਕ ਲੀਡਰ ਪਹਿਲਾਂ ਵਾਲੇ ਅੰਦੋਲਨ ਦੇ ਵਿੱਚ ਗਿਆ ਤੁਸੀਂ ਉਹਨਾਂ ਦਾ ਵਿਰੋਧ ਕਰਿਆ, ਫਿਰ ਹੁਣ ਕਿਉਂ ਰਾਜਨੀਤਿਕ ਲੀਡਰ ਉਹਨਾਂ ਇਸ ਅੰਦੋਲਨ ਦਾ ਹਿੱਸਾ ਬਣਨਾ? ਖੜ ਜਾ ਮੇਰੀ ਗੱਲ ਤਾਂ ਸੁਣੋ। ਮੈਂ ਕਹਿੰਦਾ ਸੀ ਕਿਹਾ ਵੀ ਕਿਸੇ ਰਾਜਨੀਤਿਕ ਬੰਦੇ ਨੂੰ ਬੋਲਣ ਨਹੀਂ ਦੇਵਾਂਗੇ, ਢਿੱਲੋਂ ਸਾਹਿਬ ਬਿਲਕੁਲ ਬੋਲਣ ਵੀ ਨਹੀਂ ਦਿੱਤਾ। ਸੁਣ ਲੈ ਮੇਰੀ ਗੱਲ। ਡੱਲੇਵਾਲ ਕਹਿੰਦਾ ਵੀ ਰਾਜਨੀਤਿਕ ਲਿਜਾਣੇ ਕਿ ਨਹੀਂ ਲਿਜਾਣੇ, ਤਾਂ ਇਹਨੇ ਲੱਖਾ ਕੇ ਬੋਲਣ ਦਿੱਤਾ। ਉਹ ਵੀ ਉਹਨੇ ਸਾਡੇ ਨਾਲ ਇਲੈਕਸ਼ਨ ਲੜੀ ਹੈ। ਮਾਤਲ ਲੱਖੇ ਸਿਧਾਣੇ ਨੇ ਅਸੀਂ ਟਿਕਟ ਦਿੱਤੀ, ਲੈ ਲਓ, ਯਾਦ ਕਹਿ ਦੋ ਸਾਤੋਂ ਬਾਹਰ ਕੋਈ ਲੜ ਲਿਆ, ਉਹ ਲੜੀ ਹੈ। ਲੱਖਾ ਤਾਂ ਇਸ ਚੀਜ਼ ਨੂੰ ਮੰਨਦੇ ਨਹੀਂ, ਕਹਿੰਦਾ ਮੈਂ SSM ਦਾ ਹਿੱਸਾ ਹੀ ਹੈ। ਨਹੀਂ ਜਾਂ ਨਾ ਸਾਡਾ ਹਿੱਸਾ ਨਾ ਹੋਵੇ ਕਿ ਫਿਰ ਸਾਡੇ ਹਿੱਸੇ ਵਾਲੇ ਜਿਹੜੇ ਰਾਜਨੀਤਿਕ ਉਹ ਨਹੀਂ ਉੱਥੇ ਡੱਲੇਵਾਲ ਸੱਦਣੇ। ਉਹ ਲੱਖਾ ਇਲੈਕਸ਼ਨ ਤਾਂ ਲੜੀ ਹੈ ਨਾ, ਉਹਨੂੰ ਕਿਉਂ ਬੋਲਣ ਦਿੱਤਾ? ਮਤਲਬ ਉਹ ਸਾਰੀ ਮੈਂ ਕਹਿੰਦਾ ਅਗਵਾਈ ਕਰ ਰਿਹਾ ਅੰਦੋਲਨ ਦੀ ਇਸ ਵਕਤ ਨਾਲ ਰਹਿੰਦਾ। ਲੱਖੇ ਦਾ ਵੀ ਵਿਰੋਧ ਹੋਇਆ? ਨਹੀਂ ਮੈਂ ਤਾਂ ਡੱਲੇਵਾਲ ਤੇ ਸਵਾਲ ਹੈ ਮੇਰਾ। ਵਿਰੋਧ ਤਾਂ ਨੌਜਵਾਨ ਥੱਲੇ ਕਰਦੇ, ਉਹ ਅੱਡ ਗੱਲ ਹੁੰਦੀ ਹੈ ਵੀ ਉਹ ਕਿਉਂ ਬੋਲਿਆ। ਏਕਤਾ ਦਾ ਜੇ ਭਗੌੜਾ ਹੈ
ਮੈਨੂੰ ਕਹਿਣਾ ਪਊਗਾ ਡੱਲੇ ਵਾਲਾ, ਅਸੀਂ ਭਗੌੜੇ ਨਹੀਂ ਹੈਗੇ, ਅਸੀਂ ਹੁਣ ਵੀ ਏਕਤਾ ਚਾਹੁੰਦੇ ਹਾਂ, ਏਕਤਾ। ਮੈਂ ਫਿਰ ਐਤਕੀ ਵਾਲੀ ਮੀਟਿੰਗ 'ਚ ਮੈਂ ਪੂਰਾ ਮੱਥ ਕੇ ਗਿਆ, ਮੈਨੂੰ ਬੜੀ ਵੱਡੀ ਚਿੰਤਾ ਵੀ ਵੱਡਾ ਅੰਦੋਲਨ ਚੱਲ ਪਿਆ, ਜੇ ਏਕਤਾ ਨਹੀਂ ਹੁੰਦੀ ਅੰਦੋਲਨ ਨਹੀਂ ਜਿੱਤ ਸਕਦੇ। ਮੈਂ ਸਮਝ ਲੈ ਪੂਰੀ ਕਰਕੇ ਗੱਲ ਮੈਂ ਕਰਕੇ ਗੱਡੀ ਜਿਹੜੇ ਛੋਟਾ ਭਾਈ ਮੈਨੂੰ ਕਹਿੰਦਾ ਕੀ ਮੱਥ ਕੇ ਆਇਆ, ਮੈਂ ਕਿਹਾ ਮੈਂ ਇੱਕ ਗੱਲ ਮੱਥ ਕੇ ਆਇਆ ਜੀ, ਕਮੇਟੀ ਬਣ ਗਈ, ਕਮੇਟੀ ਏਕਤਾ ਕਰ ਲੂਗੀ, ਏਕਤਾ ਕਰਕੇ ਉਹ ਅੰਦੋਲਨ ਚੱਲੀ ਜਾਊ, ਅੰਦੋਲਨ ਕੋਈ ਹਟਾਉਣਾ ਨਹੀਂ। ਕਿਉਂ ਜੇ ਇੱਕ ਅੰਦੋਲਨ ਸਾਡਾ ਵਿੱਢਿਆ ਸੀ, ਥੋੜ੍ਹੀ ਵੀ ਥੱਲੇ ਲਾਉਣਾ ਬੰਦਾ ਅੰਦੋਲਨ ਪਿੱਛੇ ਹਟਾਉਣਾਗਾ। ਤਾਂ ਕਹਿੰਦਾ ਵੀ ਕੀ ਕਹੇਗਾ, ਮੈਂ ਕਮੇਟੀ 'ਤੇ ਜ਼ੋਰ ਦਿਓ। ਜੋ ਮੇਰੀ ਵਾਰੀ ਆਈ ਮੈਂ 30 ਕੁ ਬੰਦਿਆਂ ਬਾਅਦ ਬੋਲਿਆ ਮੰਨਦੇ ਆ ਸਾਡੇ ਆਗੂਆਂ ਦਾ, ਕਹਿੰਦੇ ਰੂਲ ਸਿੰਘ ਤੂੰ ਦੱਸ। ਮੈਂ ਕੁਛ ਨਹੀਂ ਕਹਿਣਾ ਵੀ ਕੀ ਕਰਨਾ, ਮੈਂ ਕਮੇਟੀ ਦੇ ਹੱਕ 'ਚ ਸੀਨੀਅਰ ਲੀਡਰਾਂ ਦੀ ਕਮੇਟੀ ਬਣਾ ਦੂੰ ਅਤੇ ਜਾ ਕੇ ਡੱਲਿਆਂ ਨਾਲ ਗੱਲ ਕਰਨ, ਡੱਲਿਆਂ ਗੱਲ ਕਰਕੇ ਫਿਰ ਆਪਾਂ 2 ਮੀਟਿੰਗਾਂ ਸੱਦੀਏ, ਅੰਦੋਲਨ ਇਹ ਚੱਲਦਾ ਰਹੂ। ਜੇ ਆਪਣਾ ਇਹ ਫੈਸਲਾ ਹੋ ਜਾਂਦਾ ਵੀ ਸਾਰੇ ਜਿਹੜੇ ਕਿਤੇ ਰਸਤੇ ਘੇਰਨੇ ਨੇ ਇਸ ਨੂੰ ਘੇਰ ਲਾ ਕੇ ਕੋਈ ਫਰਕ ਨਹੀਂ ਪੈਂਦਾ, ਸਾਰੇ ਸਰਬਸੰਮਤੀ ਹੋ ਗਈ ਉਸ ਗੱਲ 'ਤੇ, ਕਮੇਟੀ ਬਣ ਗਈ। ਕਮੇਟੀ ਦੇ ਵਿੱਚ ਸੀਨੀਅਰ ਲੀਡਰਸ਼ਿਪ ਸੀ ਪਾਤੇ। ਹੁਣ ਇੱਕ ਤਾਂ ਉਹਨਾਂ ਨੇ ਸਾਡੀ ਲੀਡਰਾਂ ਨੇ ਗੱਲ ਕਰਨੀ ਹੈ ਵੀ ਕਿੰਨਾ ਛੇਤੀ ਕਰ ਸਕਦੇ, ਇੱਕ ਮੈਂ ਤੁਹਾਡੇ ਰਾਹੀਂ ਵੀ ਕਹਿਣਾ 5 ਮੈਂਬਰੀ ਕਮੇਟੀ ਡੱਲੇਵਾਲ ਸਾਹਿਬ ਨੇ ਵੀ ਬਣਾਈ ਹੋਈ ਹੈ ਗੱਲਬਾਤ ਵਾਸਤੇ। ਉਹ ਡੱਲੇਵਾਲ ਉਹਨਾਂ ਨੂੰ ਆਦੀ 5 ਮੈਂਬਰੀ ਕਮੇਟੀ ਕਹਿੰਦੇ 5-6 ਉਹਨਾਂ ਨੇ ਮਰ ਜਾ ਕੇ ਉਹਨਾਂ ਨਾਲ ਗੱਲ ਕਰ ਲਓ ਤਾਂ ਏਕਤਾ ਹੋ ਸਕਦੀ ਹੈਗੀ। ਜਦੋਂ ਮੁੰਡੇ ਦੀ ਡੈਥ ਹੁੰਦੀ ਆ, ਮੁੰਡਾ ਅੱਜ ਸ਼ੁਭ ਕਰਮਨ ਜਿਹੜਾ ਕਿ ਵੱਲੋਂ ਦਾ ਹੈਗਾ, ਤੁਹਾਡੇ ਇਲਾਕੇ ਦਾ ਹੈਗਾ ਉਹ ਮੁੰਡਾ, ਉਹ ਅੱਜ 5 ਦਿਨ ਹੋ ਗਿਆ ਪੋਸਟਮਾਰਟਮ ਨਹੀਂ ਹੋ ਰਿਹਾ ਉਹਦਾ, ਉਸ ਨੂੰ ਲੈ ਕੇ ਤੁਹਾਡੀ ਕੀ ਵਿਚਾਰ ਆ, ਤੁਹਾਡਾ ਕੀ ਸਟੈਂਡ ਆ ਉਸ ਡੈਥ ਦੇ ਉੱਪਰ ਜਿਹੜਾ ਮੁੰਡਾ ਉੱਥੇ ਲੜਦਾ ਸ਼ਹੀਦ ਹੋ ਗਿਆ? ਮੇਰਾ ਖਿਆਲ ਹੈ ਮੈਂ ਭਗਵੰਤ ਨੇ, ਮੁੱਖ ਮੰਤਰੀ ਨੇ ਇਸ ਅੰਦੋਲਨ ਦੇ ਵਿੱਚ ਵਿਚੋਲਗੀ ਕਰੀ ਹੈ। ਇੱਕ ਤਾਂ ਵਿਚੋਲਗੀ ਉਹਨੇ ਇਹ ਤਰੀਕੇ ਦੀ ਕਰਦਾ ਹੋਵੇ ਵੀ ਕਿਸਾਨਾਂ ਦੀਆਂ ਮੰਗਾਂ ਮੰਨੀ ਹੋ ਜਾਣ, ਇੱਕ ਵਿਚੋਲਗੀ ਸ਼ਾਇਦ ਐ ਕਰੀ ਜਾਂਦਾ ਵੀ ਕਿਸਾਨਾਂ ਨੂੰ ਕਟਾ ਕੇ ਲਿਆਵਾਂ ਸੈਂਟਰ ਸਰਕਾਰ ਤੋਂ, ਵੀ ਮੇਰੇ ਸਿਰ ਗੱਲ ਨਾ ਲੱਗੇ, ਉੱਥੇ ਕੁੱਟੇ ਜਾਣ। ਮੇਰਾ ਖਿਆਲ ਹੈ ਭਗਵੰਤ ਪੰਜਾਬ ਦਾ ਮੁੱਖ ਮੰਤਰੀ ਇਹ ਰਣਨੀਤੀ ਖੜਾ, ਉਹਨੇ ਉਹਦੀ ਐਲਾਨ ਕਰਤਾ ਸੀ, ਕਹਿੰਦਾ ਮੈਂ ਪਰਚਾ ਦਰਜ ਕਰੂੰ। ਫਿਰ ਡੇਰ ਕਿਉਂ ਕਰੀਏ? ਮਤਲਬ ਮੁੱਖ ਮੰਤਰੀ ਪਰਚਾ ਦਰਜ ਕਰਾ ਸਕਦਾ ਹੈਗਾ, ਠੀਕ ਹੈ। ਅਸੀਂ ਤਾਂ ਕੋਈ ਜਾ ਕੇ ਸਿੱਧਾ ਸਾਡੇ ਤੋਂ ਪਾਵਰ ਨਹੀਂ ਕੋਈ, ਅਸੀਂ ਪਰਚਾ ਦਰਜ ਕਰ ਦਾਂਗੇ। ਤਾਂ ਮੁੱਖ ਮੰਤਰੀ ਕਿਉਂ ਨਹੀਂ ਪਰਚਾ ਦਰਜ ਕਰਾਉਂਦਾ? ਮੈਂ ਪੁੱਛਣਾ ਚਾਹੁੰਦਾ ਉਹਨੂੰ, ਮਤਲਬ ਕਰਦਾ ਵੀ ਕਰਾਵੇ ਕਿ ਵੀ ਕਰੋ ਪਰਚਾ ਦਰਜ, ਪਰਚਾ ਹੋ ਜੇ ਨਾ ਉਹ ਨਾ ਗ੍ਰਹਿ ਬਣਾ ਸ਼ਾਹ ਨੂੰ ਫੜ ਸਕਦਾ ਕੋਈ, ਨਾ ਹਰਿਆਣੇ ਦੇ ਮੁੱਖ ਮੰਤਰੀ ਨੂੰ ਫੜ ਸਕਦਾ, ਨਾ ਉਹਨਾਂ ਦਾ ਜਿਹੜਾ ਸਟੇਟ ਦਾ ਗ੍ਰਹਿ ਮੰਤਰੀ ਉਹਨੂੰ ਫੜ ਸਕਦਾ। ਪਰ ਜਿਹੜੇ ਜਿੱਦੇ ਮੇਰੇ ਪੁੱਤ ਕੁਰਸੀ ਤੇ ਨਾ ਹੋਏ, ਵਿਰੋਧੀ ਧਿਰ ਹੋਈ, ਉਹਦੇ ਸਿੱਖਾਂ ਦੇ ਮਗਰ ਹੋਣਗੇ। ਅੱਜ ਭਗਵੰਤ ਪਰਚਾ ਦਰਜ ਕਰ। ਤੁਸੀਂ ਕੀ ਚਾਹੁੰਦੇ ਹੋ ਵੀ ਪੁਲਿਸ ਵਰਸਜ ਪੁਲਿਸ ਹੋ ਜੇ? ਪੁਲਿਸ ਕਿਵੇਂ? ਕਿਉਂਕਿ ਪਰਚਾ ਦਰਜ ਹੋਵੇ, ਪਰਚਾ ਦਰਜ ਹੋਊਗਾ। ਅਸੀਂ ਪੁਲਿਸ ਤੇ ਨਹੀਂ ਕਰਾਉਂਦੇ, ਮੇਰੀ ਗੱਲ ਤਾਂ ਹੁਣ ਅਸੀਂ ਪੁਲਿਸ ਤੇ ਪਰਚਾ ਨਹੀਂ ਦਰੂਗੇ। ਅਸੀਂ ਤਾਂ ਗ੍ਰਹਿ ਮੰਤਰੀ ਪੁਲਿਸ ਦਾ ਫੌਜ ਦਾ ਮਾਲਕ ਹੁੰਦਾ, ਚਾਹੇ ਉਹ ਸਟੇਟ ਦਾ ਹੋਵੇ ਚਾਹੇ ਉਹ ਸੈਂਟਰ ਦਾ ਹੋਵੇ। ਅਸੀਂ ਕਿਸੇ ਪੁਲਿਸ ਵਾਲੇ ਉਹਦਾ ਹੁਕਮ ਨਾਲ ਗੋਲੀ ਚਲਾਈ ਹੋਊ, ਜੇ ਚਲਾਈ ਹੋਊਗੀ, ਮੇਰਾ ਜਿੱਥੋਂ ਤੱਕ ਮੈਂ ਗੱਲ ਕਹਿਣਾਗਾ, ਜਿਹੜਾ ਮਤਲਬ ਸਾਡਾ ਕੰਮ ਵਾਲਾ ਬੰਦਾ। ਅਜੇ ਤੱਕ ਤਾਂ ਪੋਸਟਮਾਰਟਮ ਹੀ ਨਹੀਂ ਹੋਇਆ, ਤੁਸੀਂ ਕਿਵੇਂ ਸ਼ੋਅ ਕਰ ਸਕਦੇ ਗੋਲੀ ਲੱਗ ਕੇ ਬੰਦਾ? ਜੇ ਉਹ ਪਰਚਾ ਦਰਜ ਕਰਦੇ ਮੁੱਖ ਮੰਤਰੀ ਹੋ ਜੂਗਾ ਉਹਦੀ। ਜੇ ਉਹਨੇ ਕਰੋੜ ਰੁਪਈਆ ਦਾ ਵੀ ਐਲਾਨ ਕਰਤਾ, ਮੈਂ ਕਿਹਾ ਵੀ ਚੰਗੀ ਗੱਲ ਹੈ, ਚੱਲ ਪਰਿਵਾਰ ਨੂੰ ਸਹਾਇਤਾ ਤਾਂ ਮਿਲੀ, ਬੱਚੇ ਰੋਟੀ ਖਾਂਦੇ ਰਹਿ ਜਾਣਗੇ, ਭੈਣਾਂ ਬਹਿਆਂ ਜਾਣਗੀਆਂ। ਜੇ ਮੁੱਖ ਮੰਤਰੀ ਪਰਚਾ ਦਰਜ ਕਰਵਾ ਦੇ ਤਾਂ ਮਸਲਾ ਹੱਲ ਹੋ ਗਿਆ। ਕਿ ਉਹ ਤਾਂ ਕਿਤੇ ਇਹ ਤਾਂ ਨਹੀਂ ਹੈਗਾ ਵੀ ਇਸ ਵਾਰ ਗਾਤਰਿਆਂ ਵਾਲੇ ਅਗਵਾਈ ਕਰ ਰਹੇ ਆ, ਕਾਮਰੇਡ ਵਰਸ ਸਿੱਖ ਵਾਲਾ ਮੁੱਦਾ ਜਿਹੜਾ ਚੱਲਿਆ ਪਿਛਲੇ ਅੰਦੋਲਨ 'ਚ, ਇਹ ਤਾਂ ਨਹੀਂ ਕਿਤੇ ਮਨ ਦੇ ਵਿੱਚ ਕੋਈ ਵਿਚਾਰਧਾਰਾ ਆ ਰਹੀ ਵੀ ਇਸ ਵਾਰ ਤਾਂ ਕੇਸਰੀ ਝੰਡਿਆਂ ਦੀ ਅਗਵਾਈ ਥੱਲੇ ਅੰਦੋਲਨ ਲੜਿਆ ਜਾ ਰਿਹਾ? ਢਿੱਲੋਂ ਮੰਝੇ ਤੇਰੇ ਸਵਾਲ ਕਰਨਾ ਪੁੱਠੇ ਸਵਾਲ ਕਰਨੇ ਬਹੁਤ ਮਾੜੀ ਗੱਲ ਹੁੰਦੀ ਹੈ ਪੱਤਰਕਾਰ ਨੂੰ। ਨਹੀਂ ਅਸੀਂ ਨਹੀਂ ਇਹ ਤਾਂ ਸਵਾਲ ਪੁੱਛ ਰਹੇ ਆ। ਨਹੀਂ ਤੁਸੀਂ ਜਿਹੜਾ ਲਫ਼ਜ਼ ਵਰਤਿਆ ਹੈ, ਕੀ ਵਰਤਿਆ ਦੁਬਾਰੇ ਵਰਤ ਵੀ ਉਹ ਅਗਵਾਈ ਕਰ ਰਹੇ ਨੇ? ਨਹੀਂ ਇਸ ਵਾਰ ਨਹੀਂ ਇਹ ਜਿਹੜੀ ਗੱਲ ਉੱਥੇ ਸਾਡੇ ਸਵਾਲ ਨਹੀਂ, ਲੋਕਾਂ ਦੇ ਸਵਾਲ ਨਹੀਂ ਆਦਲ ਜਿਹੜੀ ਪੱਤਰਕਾਰੀ ਵਿਗਾੜ ਰਹੀ ਹੈ ਸਾਰੇ ਕੰਮ ਨੂੰ, ਉਹਨਾਂ ਦੇ ਸਵਾਲ ਨੇ। ਤੂੰ ਸਿੱਖਾਂ ਬਾਰੇ ਇਹ ਗੱਲ ਬੋਲਣ ਦਾ ਕੀ ਮਤਲਬ? ਜਿਹੜੀ ਗੱਲ ਤੁਸੀਂ ਬੋਲੀ ਹੈ। ਨਹੀਂ ਮੈਂ ਇੱਕ ਗੱਲ ਕਹਿਣਾ, ਜਿਹੜੀ ਲੋਕ ਗੱਲ ਕਰਦੇ ਨੇ ਤੁਸੀਂ ਲੋਕਾਂ ਦੇ ਨਾਲ ਅਸੀਂ ਨਹੀਂ ਤੂੰ ਮੇਰੀ ਗੱਲ ਸੁਣ ਲੈ। ਜਿਹੜਾ ਸਾਡੇ ਕਾਮਰੇਡਾਂ ਚੋਂ ਕੋਈ ਸਿੱਖਾਂ ਦੇ ਖਿਲਾਫ ਬੋਲੂ, ਉਹ ਕੋਈ ਕਾਮਰੇਡ ਨਹੀਂ। ਮੈਂ ਉਹਨੂੰ ਕੋਈ ਕਾਮਰੇਡ ਨਹੀਂ ਮੰਨਦਾ। ਜਿਹੜਾ ਕੋਈ ਸਿੱਖਾਂ ਚੋਂ ਮਤਲਬ ਕਾਮਰੇਡਾਂ ਦੇ ਖਿਲਾਫ ਬੋਲੂ, ਮੈਂ ਉਹਨੂੰ ਕੋਈ ਸਿੱਖ ਨਹੀਂ ਮੰਨਦਾ। ਉਹ ਸਰਕਾਰ ਦੇ ਟੌਟ ਬੰਦੇ ਨੇ, ਸਰਕਾਰ ਪੱਖੀ ਨੇ, ਉਹ ਸਾਡੇ ਅੰਦੋਲਨਾਂ ਨੂੰ ਖਰਾਬ ਕਰਨਾ ਚਾਹੁੰਦੇ ਨੇ। ਮਤਲਬ ਅਸੀਂ ਕਿਸੇ ਧਰਮ ਦੇ ਖਿਲਾਫ ਬੋਲੀਏ, ਕਿੰਨੀ ਮਾੜੀ ਗੱਲ ਹੈ, ਕਿਉਂ ਬੋਲਣਾ ਚਾਹੀਦਾ? ਅਸੀਂ ਸਤਿਕਾਰ ਨਾਲ ਘੱਡੀ ਹੋਈ ਹੈ, ਆਪਾਂ ਕਹਿ ਸਕਦੇ ਵੀ ਇੱਕ ਸਿੱਖ ਕੌਮ ਹੈ, ਸਿੱਖ ਕੌਮ ਬਾਰੇ ਬੋਲ ਸਕਦੇ ਹਾਂ। ਉਹ ਤੁਸੀਂ ਬਹੁਤ ਕਲੋਟਾ ਲਫ਼ਜ਼ ਬੋਲਿਆ, ਤੁਹਾਡਾ ਆ ਗਿਆ, ਮੈਂ ਨਹੀਂ ਦੁਬਾਰੇ ਕਹਿਣਾ ਚਾਹੁੰਦਾ। ਕਿਵੇਂ ਜਿਹੜਾ ਤੁਸੀਂ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਆ, ਉਸ ਤੇ ਵੀ ਥੋੜਾ ਸਪਸ਼ਟੀਕਰਨ ਲੈ ਲਈਏ। ਬੜੇ ਸਵੱਬ ਦੇ ਨਾਲ ਸਮਾਂ ਮਿਲਿਆ, ਜਿਹੜੀ ਵੀਡੀਓ ਨੂੰ ਲੈ ਕੇ ਤੁਹਾਡੇ ਮਨ 'ਚ ਵੀ ਗੁੱਸਾ ਹੈਗਾ ਵੀ ਵੀਡੀਓ ਕੱਟ ਕੇ ਕਿਉਂ ਪਾਈ? ਇੱਕ ਰਾਸ਼ਨ ਵੇਚਣ ਵਾਲੀ ਵੀਡੀਓ ਜਿਹੜੀ ਉਹ ਕੀ ਆ, ਪੂਰਾ ਸੱਚ ਕੀ ਆ? ਪੂਰਾ ਮੈਂ ਜਮਾ ਚਲਾ ਦੀ, ਜਿੱਥੇ ਕੋਈ ਪਰਵਾਹ ਨਾ ਕਰੀ। ਮੇਰਾ ਖਿਆਲ ਤੁਸੀਂ ਜੰਮੇ ਨਹੀਂ ਹੋਵੋਗੇ ਜਦੋਂ ਗਵਰਨ ਦਾ ਘਰੋਂ ਕਰਿਆ ਸੀ।
ਮੇਰੇ ਖਿਆਲ ਮਕਸਦ ਉਦੋਂ ਗਵਾਈ ਲੱਖੋਵਾਲ, ਭਵਿੰਦਰ ਮਾਨ, ਰਾਜੇਵਾਲ, ਮਤਲਬ ਮਨਜੀਤ ਕਾਦੀਆਂ ਤੇ ਗੁਰਬਚਨ ਸਿੰਘ ਭਾਮੀਆ, ਇਹ ਸਾਡੇ ਲੀਡਰ ਗਵਾਈ ਗਏ। ਇਹ ਗਵਰਨਰ ਘੇਰਿਆ ਸੀ ਲੈ ਉਦੋਂ ਵੀ ਅਸੀਂ 3-4 ਮੰਗਾਂ ਲੈ ਕੇ ਗਏ ਸੀ। ਮੈਂ ਤਾਂ ਉਦੋਂ ਸਮਝ ਲਓ 2 ਰੁਪਈਆਂ ਦਾ ਮੈਂਬਰ ਸੀ ਜਥੇਬੰਦੀ ਦਾ। ਉਦੋਂ ਅਸੀਂ ਇੱਕ ਤਾਂ ਕਿਹਾ ਸੀਗਾ ਵੀ ਸਭ ਤੋਂ ਚੁੰਗੀ ਲਈ ਜਾਂਦੀ, ਕਿਉਂ ਲਈ ਜਾਂਦੀ ਹੈ, ਨਰਮੇ ਪਕਾ ਤੇ ਸਭ ਤੋਂ ਚੁੰਗੀ ਲੈਂਦੇ ਹੁੰਦੇ। ਇੱਕ 300 ਕਰੋੜ ਰੁਪਇਆ ਸਾਡਾ ਖਾਲਾ ਸੀ। ਇੱਕ ਸਾਡੇ ਅਸੀਂ ਬਿਜਲੀ ਦੇ ਬਿੱਲ ਬੰਦ ਕਰੀ, ਸਾਡੇ ਕਨੈਕਸ਼ਨ ਕੱਟੇ ਜਾਂਦੇ ਸੀ। ਇੱਕ ਸਾਨੂੰ ਕਰਜ਼ੇ 'ਚ ਫੜ ਕੇ ਅੰਦਰ ਬੰਦ ਕੀਤਾ ਸੀ। ਜੋ ਗਵਰਨਰ ਕਰੋਗੇ ਬਾਗ ਦੇ ਗਵਰਨਰ 2-3 ਮੀਟਿੰਗਾਂ ਹੋਈਆਂ ਸਾਡੇ ਲੀਡਰਾਂ ਦੀਆਂ। ਉਹ ਕਹਿੰਦਾ ਜਿੰਨਾ ਚੱਕਰੇ ਗਵਰਨਰੀ ਰਾਜ ਰਹੂਗਾ 4 ਗੱਲਾਂ ਤੁਹਾਨੂੰ ਕੁਛ ਨਹੀਂ ਕੋਈ ਕਹੂਗਾ। ਜਿੱਦੇ ਕੋਈ ਸਰਕਾਰ ਬਣ ਗਈ, ਮੈਂ ਮਾਫ ਨਹੀਂ ਕਰ ਸਕਦਾ ਕੋਈ ਚੀਜ਼। ਜਿੱਦੇ ਸਰਕਾਰ ਬਣ ਗਈ ਉਹਦੇ ਅੱਗੇ ਥੋੜਾ ਸਰਕਾਰ ਨਾਲ ਸਮਝੌਤਾ ਹੋ ਜਾਊਗਾ। ਤੇ ਰਾਜਨੀਤਿਕ ਲੋਕਾਂ ਨੇ ਜੋ ਕਾਲੀ ਹੁਣ ਕਾਂਗਰਸ ਸੀ, ਇਹ 4 ਦਿਨ ਹੋਰ ਬੈਠੇ ਰਹਿੰਦੇ ਜੀ। ਇਹ ਜੀ ਮਹੀਨਾ ਹੋਰ ਬੈਠੇ, ਪਿਛਲੇ ਅੰਦੋਲਨ ਵਾਰੀ ਹੋਇਆ ਵੀ ਮੇਰੀ ਗੱਲ ਤਾਂ ਸੁਣ, ਬੈਠੇ ਰਹਿੰਦੇ ਜੀ। ਉੱਥੇ ਉਦੋਂ ਕੁਛ ਰਾਸ਼ਨ ਬਚ ਗਿਆ ਸੀਗਾ, ਠੀਕ ਹੈ ਨਾ ਗੱਲ। ਮੈਂ ਉਹ ਗੱਲ ਕਹੀ ਸੀ ਵੀ ਉਹ ਰਾਸ਼ਨ ਸੀ, ਮੈਂ ਹੁਣ ਵੀ ਨਹੀਂ ਮੁੱਕਰਦਾ ਸੀ, ਵੇਚ ਕੇ ਆਇਆ ਕਰਕੇ ਮਤਲਬ ਉੱਥੇ ਵੇਚ ਕੇ। ਮੈਂ ਕਹਿੰਦਾ ਸਾਰੀ ਵੀਡੀਓ ਪਾ ਦੇ, ਮੈਨੂੰ ਕੋਈ ਇਤਰਾਜ਼ ਨਹੀਂ ਜਸਕਬੀਰ ਤੇ, ਸਾਰੀ ਵੀਡੀਓ ਪਾ ਦੇ। ਪਰ ਉਹਨੇ ਕੱਟ ਕੇ ਕੱਲੀ ਪਾਈ ਕਿ ਯਾਰ ਪੈਸੇ ਕਮਾਉਣ ਦੇ ਮਾਰੇ। ਅੱਗੇ ਉਹ ਮੈਂ ਕਹਿੰਦਾ ਹੁੰਦਾ, ਮੇਰੀ ਗੱਲ ਤਾਂ ਸੁਣੋ, ਗੁੱਸਾ ਨਾ ਹੁਣ ਮੇਰੀ ਗੱਲ ਕਰਿਓ ਗੱਲ ਦਾ। ਅੱਗੇ ਮੇਰੀ ਗੱਲ ਤਾਂ ਸੁਣ, ਜਿਹੜਾ ਜੱਟ ਨਹੀਂ ਮੇਰੀ ਗੱਲ ਸੁਣ, ਜਿਹੜਾ ਜੱਟ ਘੋੜੀ ਰੱਖਦਾ ਐਂ ਕਹਿੰਦੇ ਜੱਟ ਘੋੜੀ ਉਹ ਰੱਖ ਸਕਦਾ ਜਿਹੜਾ ਇੱਕ ਹੱਥ ਦੀ ਕਮਾਈ ਘੋੜੀ ਨੂੰ ਖਵਾਊਗਾ। ਅੱਜ ਬਣਾ ਕੇ ਚੈਨਲ ਹਰ ਇੱਕ ਕੋਲੇ ਵੱਡੀਆਂ ਵੱਡੀਆਂ ਗੱਡੀਆਂ ਹੈ, ਫਿਰ ਵੈਸੇ ਹੀ ਬਣਦੇ ਨਾ, ਹੋਰ ਕੀ ਬਣਦਾ, ਪੁੱਠੀਆਂ ਸਿੱਧੀਆਂ ਗੱਲਾਂ ਕਹਾ ਕੇ। ਸੁਖਬੀਰ ਕੋਲੇ ਵੀ ਗੱਡੀ ਹੈ, ਮਤਲਬ ਜੇ ਆਪਾਂ ਕਹੀਏ ਉਹ ਸੁਖਬੀਰ ਮਤਲਬ ਹੋਰ ਦਾ ਸੌਕਲੀ ਬਾਹੀ ਤਾਂ ਕਰਦਾ ਨਹੀਂ, ਮੈਨੂੰ ਲੱਗਦਾ ਉਹ ਲੱਗਣ ਤੇ ਉਹ ਮੇਰੇ ਵਰਗੇ ਬੁੱਢੇ ਲੀਡਰਾਂ ਦੀਆਂ ਤੋੜ ਕੇ ਪਾਉਣੀਆਂ ਤੇ ਫਿਰ ਉਹਨੇ ਚੱਲਣਾ, ਫਿਰ ਗੁੱਸਾ ਤਾਂ ਆਊਗਾ ਹੀ। ਮੈਂ ਕਹਿੰਦਾ ਸਾਰੀ ਵੀਡੀਓ ਪਾ ਦੇ, ਚਲੋ ਮੈਨੂੰ ਕੋਈ ਗੁੱਸਾ ਨਹੀਂ ਹੋਊਗਾ, ਸਾਰੀ ਸੁਣੇ। ਹੁਣ ਮੱਕੜ ਹੈ, ਸੀਨੀਅਰ ਲੀਡਰ ਹੈ, ਸਿਆਣਾ ਪੈਣਾ ਬੰਦਾ, ਫਿਰ ਕਦੇ ਮੂਹਰੇ ਕਰਦਾ ਰੂਦੂ ਕਹਿੰਦਾ ਵੀ ਰਾਥਲ ਵੇਚਿਆ, ਤੂੰ ਮੇਰੇ ਨਾਲ ਗੱਲ ਕਰ ਲੇਗਾ। ਵੇਚਿਆ ਤਾਂ ਹੈ ਨਾ ਫਿਰ। ਮੈਂ ਕਦੋਂ ਕਹਿੰਦਾ ਵੀ ਉਹ ਚ ਹੋਇਆ ਮਤਲਬ ਨਹੀਂ, ਖੜ ਜਾ ਮੇਰੀ ਗੱਲ ਤਾਂ ਸੁਣ ਵੀ ਉਹ ਪੁਰਾਣਾ ਅੰਦੋਲਨ ਹੈ। ਮੈਨੂੰ ਮੱਕੜ ਪੁੱਛ ਲਈ ਪ੍ਰਧਾਨ ਜੀ ਕਦੋਂ ਗੱਲ ਹੋਈ ਹੈ, ਨਹੀਂ ਉਹ ਜੋੜਦੇ ਨੇ ਇਸ ਨਾਲ ਇਸ ਨਾਲ ਦਿੱਲੀ ਵਾਲੇ ਅੰਦੋਲਨ ਨਾਲ, ਦਿਖਾਉਂਦੇ ਨੇ ਵੀ ਉਹਦੇ ਨਾਲ ਜੋੜ ਦਈਏ। ਮੈਂ ਕਹਿੰਦਾ ਉਹਦੇ ਨਾਲ ਜੁੜ ਜੇ ਗੱਲ, ਸਾਨੂੰ ਕੀ ਇਤਰਾਜ਼ ਹੈ ਉਸ ਗੱਲ। ਇਹਦੇ ਚੋਂ ਕੀ ਕੁਝ ਵੇਚਤਾ? ਕੁਛ ਨਹੀਂ ਵੇਚ, ਕੀ ਵੇਚਣਾ ਸੀਗਾ? ਕਿੰਨੇ ਕੁ ਪੈਸਿਆਂ ਦਾ ਵੀ ਕਾਫੀ ਰੌਲਾ ਨਾ, ਕੋਈ ਰੌਲਾ ਨਹੀਂ। ਕਦੇ ਪਿਆ ਦੱਸੋ? ਜਿਹੜੇ ਕਹਿੰਦੇ ਪਿਛਲੇ ਅੰਦੋਲਨ ਦੇ ਵਿੱਚ ਪੈਸੇ ਇਕੱਠੇ ਹੋਏ ਸੀ, ਉਹਨਾਂ ਦਾ ਹਜੇ ਹਿਸਾਬ ਬਿਲਕੁਲ ਸਾਰਾ ਹਿਸਾਬ ਕਿਤਾਬ ਸਾਡੇ ਕੋਲੇ, ਸਾਡੇ ਸਾਰਾ ਹਿਸਾਬ। ਕਿੰਨੇ ਕੁ ਪੈਸੇ ਇਕੱਠੇ ਹੋ ਗਏ? 7 ਕਰੋੜ ਰੁਪਇਆ ਇਕੱਠਾ ਹੋਇਆ ਜੀ। 6 ਕਰੋੜ ਲੱਗ ਗਿਆ, ਕਰੋੜ ਹੈਗੇ 6 ਕਰੋੜ ਕਾਹਦੇ ਤੇ ਲੱਗ ਗਿਆ? ਜੋ ਖਰਚਾ ਉੱਥੇ ਜਨਰਲ ਖਰਚਾ ਹੁੰਦਾ ਸੀ, ਮੈਂ ਦਾ ਸਪੀਕਰ ਤੇ ਹੋਰ ਸਾਰੇ ਖਰਚੇ ਹੁੰਦੇ ਸੀ, ਉਹ ਅਸੀਂ ਲਿਸਟ ਜਾਰੀ ਕਰਤੀ ਆ, ਸਾਰੀ ਕਰੀ ਆ, ਸਾਨੂੰ ਕੋਈ ਦਿੱਕਤ ਨਹੀਂ ਇਸ ਗੱਲ ਦਾ ਕੋਈ। ਮੈਂ ਪਰ ਲੋਕ ਤਾਂ ਇਹ ਕਹਿੰਦੇ ਨੇ, ਕਹਿੰਦੇ ਕਿ ਵੀ ਇਹਨਾਂ ਨੇ ਕਿਸੇ ਨੂੰ ਰੋਟੀ ਤੱਕ ਨਹੀਂ ਖਵਾਈ, ਉਹ ਵੀ ਕਾਰ ਸੇਵਾ ਦਾ ਲੰਗਰ ਚੱਲਦੇ ਰਹੇ ਨੇ। ਉਹ ਲੋਕ ਤਾਂ ਮੇਰਾ ਖਿਆਲ ਹੈ ਬਾਬੇ ਨਾਨਕ ਨੂੰ ਨਹੀਂ ਬਖਸ਼ਿਆ ਸੀ। ਮਤਲਬ ਉਹ ਕਹਿੰਦੇ ਕਰਾਹੇ ਪਾਉਂਦਾ ਹੈ, ਲੋਕ ਨਹੀਂ ਕਿਸੇ ਨੂੰ ਬਖਸ਼ਦੇ ਹੁੰਦੇ, ਚੰਗੇ ਕੰਮ ਕਰ ਰਹੇ ਉਹ ਨਹੀਂ ਬਖਸ਼ਦੇ ਹੁੰਦੇ, ਲੋਕ ਬਾਰੇ ਹੁੰਦੇ ਨੇ। ਲੋਕ ਨਹੀਂ, ਬਦਮਾਸ਼ ਸ਼ਰਾਰਤੀ ਉਹ ਨਹੀਂ ਬਖਸ਼ਦੇ, ਸਾਰੇ ਲੋਕ ਨਹੀਂ। ਜਿਹੜੇ ਗਲਤ ਗੱਲਾਂ ਕਰਦੇ ਨੇ ਉਹ ਸ਼ਰਾਰਤੀ ਹੁੰਦੇ, ਹੋਰ ਕੀ ਹੁੰਦੇ ਨੇ? ਜਿਹੜੇ ਸਵਾਲ ਕਰਦੇ ਨੇ ਨਹੀਂ ਸਵਾਲ ਤਾਂ ਕੋਈ ਮਾੜੀ ਨਹੀਂ। ਮੈਂ ਕਹਿੰਦਾ ਤੂੰ ਮੈਥੋਂ ਕੋਈ ਸਵਾਲ ਪੁੱਛ, ਬਿਲਕੁਲ ਕਹੂੰਗਾ ਸ਼ਰਾਰਤ। ਮੈਂ ਪੱਤਰਕਾਰ ਹੈ, ਸਵਾਲ ਪੁੱਛਣਾ ਤੂੰ ਜਿੰਨਾ ਹੀ ਮੈਥੋਂ ਵਿੰਗਾ ਟੇਢਾ ਪੁੱਛ, ਹੱਕ ਬਣਦਾ ਤੇਰਾ, ਤੈਨੂੰ ਮੌਲਿਕ ਅਧਿਕਾਰ ਹੈ ਤੇਰਾ, ਠੀਕ ਹੈ। ਗੁੱਸਾ ਆਉਂਦਾ ਕਦੇ ਗੁੱਸਾ ਜਦੋਂ ਕੋਈ ਬੰਦਾ ਵਿੰਗਾ ਟੇਢਾ ਕੰਮ ਕਰਦਾ, ਗੁੱਸਾ ਤਾਂ ਆ ਹੀ ਜਾਂਦਾ। ਇਹੀ ਹੈ ਨਾ, ਇਹੀ ਮੈਂ ਸੁਖਬੀਰ ਪੱਤਰਕਾਰਾਂ ਤੇ ਆਉਂਦਾ ਕਦੇ ਗੁੱਸਾ? ਨਹੀਂ, ਪੱਤਰਕਾਰ ਤੇ ਕੋਈ ਗੁੱਸਾ ਨਹੀਂ ਮੇਰਾ, ਨਾ ਕਿਸੇ ਤੇ ਕੋਈ ਹੈਗਾ ਗੁੱਸਾ। ਮੇਰੀ ਗੱਲ, ਅਸੀਂ ਤਾਂ ਹਰ ਇੱਕ ਦਾ ਉੱਥੇ ਸਤਿਕਾਰ ਕਰਿਆ, ਕੋਈ ਪੱਤਰਕਾਰ ਬਾਕੀ ਕਹਿੰਦੇ ਗੁੱਸਾ ਬਹੁਤ ਹੁੰਦਾ ਰੋਲ। ਨਹੀਂ ਸ਼ੀਸ਼ੇ ਸ਼ੂਸ਼ੇ ਆਪ ਹੀ ਭੰਨ ਦਿੰਦੇ ਨੇ ਗੱਡੀਆਂ। ਨਹੀਂ ਮੈਂ ਕਿਉਂ ਬੋਲੂ ਪੁਲਿਸ ਵਾਲੇ ਨੇ ਭੰਨਿਆ, ਮੈਂ ਕਿਉਂ ਬੋਲੂਗਾ ਪੁਲਿਸ ਵਾਲੇ ਨੇ ਭੰਨਿਆ, ਮੈਂ ਕਿਉਂ ਬੋਲੂਗਾ? ਕਹਿੰਦੇ ਗੱਭਰੂ ਖੜ ਜਾ, ਪੁਲਿਸ ਵਾਲੇ ਪਵਾ ਕੇ ਦਿੱਤਾ, ਕਹਿੰਦੇ ਦਿੱਤਾ ਸੀ ਪੁਲਿਸ ਵਾਲੇ ਪਵਾ ਕੇ ਦਿੱਤਾ ਸੀ ਨਹੀਂ ਸ਼ੀਸ਼ਾ ਪਵਾ ਕੇ ਦਿੱਤਾ, ਕਹਿੰਦਾ ਇਹ ਗੱਲ ਸਾਹਮਣੇ ਆਈ। ਨਹੀਂ ਜੇ ਉਹਨਾਂ ਨੇ ਭੰਨੇ ਸਾਹਮਣੇ ਦਾ, ਸਾਹਮਣੇ ਤੋਂ ਛੱਡ ਗੱਲ ਢਿੱਲੋਂ। ਉਹ ਜਦੋਂ ਆਪਣਾ ਲਾਲ ਕਿਲ੍ਹਾ ਨਿਬੜ ਗਿਆ ਸੀ, ਝੰਡਾ ਚੜਾਉਣ ਵਾਲਾ ਸਾਰਾ ਕੁਝ ਹੋ ਗਿਆ ਸੀਗਾ, ਮੇਰੀ ਪਤਾ ਨਹੀਂ ਮੋਦੀ ਗੁਜਰਾਤ, ਸ਼ਾਹ ਗੁਜਰਾਤ, ਡਾਨੀ ਗੁਜਰਾਤ, ਬਾਨੀ ਗੁਜਰਾਤ, ਇੱਕ ਉੱਥੋਂ ਟੀਮ ਲਿਆਂਦੀ। ਟੀਮ ਲਿਆਂਦੀ, ਮੇਰੀ ਗੱਡੀ ਉਸ ਦਿਨ ਉੱਥੇ ਦਿਖਾਤੀ ਉਹਨੇ, ਭੈਣ ਕਿਵੇਂ ਦਿਖਾਈ। ਅੱਛਾ, ਮੇਰਾ ਥੋੜੇ ਪੱਤਰਕਾਰ ਨਹੀਂ ਨਾ ਬਿਲਕੁਲ ਵੀ ਨਹੀਂ। ਮੈਂ ਤਾਂ ਜਿਹੜਾ ਰਸਤਾ ਸੀ ਤੈਅ ਕਰੇ ਸੀ ਉੱਥੇ ਗਏ ਸੀਗੇ, ਉੱਥੇ ਕੌਣ ਦੀ ਦਿਖਾ ਦੀ। ਮੈਂ ਵੀ ਹੈਰਾਨ, ਮੈਨੂੰ ਮੈਂ ਦੇਖੀ ਵੀਡੀਓ, ਮੈਂ ਯਾਰ ਇਹ ਕਿਵੇਂ ਕਰਦੇ ਉਸ ਡੇਟ ਉਹ ਤੇ ਜਿਹੜਾ ਮੇਰੇ ਕਨਾਲ ਲੀਡਰ ਜਿਹੜਾ ਰਹਿੰਦਾ ਉਹ ਡਰ ਗਿਆ, ਕਹਿੰਦਾ ਵੀ ਤੈਨੂੰ ਹੁਣ ਫੜਨਗੇ। ਮੈਂ ਫੜਨਾ ਫਿਰ ਕਿਉਂ ਜੂਗਾ ਮਤਲਬ, ਤੇ ਕਹਿੰਦਾ ਪੰਜਾਬ ਨਹੀਂ ਜਾਣਾ। ਮੈਂ ਕਿਹਾ ਪਰਸੋਂ ਨੂੰ ਮੈਂ ਤਾਂ ਜਾਊਂਗਾ, ਮੈਂ ਨਹੀਂ ਹਟਦਾ। ਮੈਂ ਸਟੇਜ ਤੋਂ ਬੋਲ ਕੇ ਆਇਆ ਵੀ ਖੱਟਰ ਮੈਂ ਜਾਊਂ ਪਰਸੋਂ ਨੂੰ ਪੰਜਾਬ, ਫੜ ਲਈ ਭਈਏ ਫੜਨਾ ਹੈਗਾ। ਮੈਂ ਪੰਜਾਬ ਹੋਇਆ ਕੋਈ ਟਿੱਕਾ ਨਹੀਂ। ਇਹ ਪ੍ਰੈਸ ਦੇ ਰਾਹੀਂ ਵਿੰਗਾ ਟੇਢਾ ਬਹੁਤ ਜ਼ਿਆਦਾ ਕੁਛ ਕੀਤਾ ਜਾਂਦਾ ਢਿੱਲੋਂ। ਨਹੀਂ ਤੁਹਾਡੀ ਗੱਡੀ ਕਿਵੇਂ ਪਹੁੰਚ ਗਈ ਫਿਰ ਉੱਥੇ? ਪਤਾ ਨਹੀਂ, ਮੈਨੂੰ ਨਹੀਂ ਪਤਾ, ਤੁਹਾਨੂੰ ਜ਼ਿਆਦਾ ਪਤਾ ਹੋਊਗਾ। ਹੁਣ ਮੈਂ ਕੱਲ ਮੇਰੇ ਪੋਤੇ ਨੂੰ ਫੋਨ ਕਰਿਆ ਸੁਖਬੀਰ ਨੇ ਵੀ ਮੈਂ ਹੀ ਨਹੀਂ ਪਾਈ, ਕਿਸੇ ਨੇ ਹੋਰ ਪਾਤੀ। ਹੋਰ ਕਿਵੇਂ ਪਾ ਦੂ? ਮੇਰੀ ਗੱਲ ਤਾਂ ਸੁਣ,
ਮੇਰੀ ਗੱਲ ਸੁਣ ਲੈ, ਉਹਦੇ ਕੋਲ 10-15 ਉਹਦੇ ਹੋਇਆ ਚੈਨਲ ਚੱਲਦੇ ਨੇਗੇ, ਉਹਦੇ ਚੈਨਲ ਨਹੀਂ ਪਾਈ ਹੈ ਕਿਸੇ ਨੇ। ਜੇ ਮੈਂ ਕਿਹਾ ਚੱਲ ਮੈਂ ਤਾਂ ਇਹਦਾ ਉਹਨੂੰ ਕੁਝ ਕਰ ਨਹੀਂ ਸਕਦਾ ਵੀ ਜਸਵੀਰ ਦੇ 10-15 ਚੈਨਲ ਚੱਲਦੇ, ਹਾਂ ਉਹ ਚੱਲਦੇ ਨੇ, ਉਹਦੇ ਆਪਦੇ ਚ ਬਣਾਏ ਹੋਏ ਨੇ, ਜਿਵੇਂ ਤੁਸੀਂ ਆ ਬਣਾਉਣੇ ਗਰੁੱਪ ਜੇ ਬਣਦੇ ਤੁਹਾਡੇ ਇਹੀ ਤੇ ਵੀ ਮਤਲਬ ਉਹ ਫਿਰ ਉਹ ਪੁੱਛ ਲੈ ਵੀ ਕਿਹਨੇ ਪਤੇ ਜੇ ਉਹਦੀ ਬਦਨਾਮੀ ਤਾਂ ਸੁਖਬੀਰ ਤੇ ਮੇਰੀ ਹੋਈ ਆ ਨਾ, ਫਿਰ ਸੁਖਬੀਰ ਉਹਨੂੰ ਕਹੇ ਵੀ ਕੱਟ ਕੇ ਸਾਡੀ ਕਿਵੇਂ ਪਾਈ ਓਏ, ਕਹਿ ਸਕਦਾ ਬੰਦਾ ਹੁਣ ਤੇ ਮੇਰੀ ਆ ਗੱਲ ਕੋਈ ਕੱਟ ਕੇ ਪਾਵੇ, ਤੇਰੀ ਜ਼ਿੰਮੇਵਾਰੀ ਹੈ, ਤੂੰ ਫੜੇਗਾ ਉਹਨੂੰ ਜਾ ਕੇ ਵੀ ਦੱਸ ਕਿਉਂ ਪਾਈ ਹੈ, ਮਤਲਬ ਮੈਂ ਤਾਂ ਕੁਝ ਨਹੀਂ, ਮੇਰੀ ਕਾਹਦੀ ਜ਼ਿੰਮੇਵਾਰੀ ਹੈ, ਇੰਟਰਵਿਊ ਆਉਣ ਯਾਰ ਹੋਊਗਾ, ਕੀ ਪਤਾ ਕਿਹੜਾ ਕਿੱਥੋਂ ਜਾ ਕੇ, ਨਹੀਂ ਨਾ ਉਹ ਫਿਰ ਤੇਰੀ ਜ਼ਿੰਮੇਵਾਰੀ ਕਿਉਂ ਮੈਨੂੰ ਖਰਾਬ ਦਾ ਭਈ ਪ੍ਰਧਾਨ ਨਾਲ ਲੜਾਉਣਾ, ਉਹ ਤਾਂ ਫਿਰ ਤਾਂ ਤੇਰੀ ਤਾਂ ਡਿਊਟੀ ਬਣਦੀ ਹੈ ਨਾ ਵੀ ਮੈਨੂੰ ਪ੍ਰਧਾਨ ਕਿਉਂ ਗੁੱਸੇ ਕਰ ਦਾਂਗਾ, ਮਤਲਬ ਦਾ ਵੀ ਸਾਨੂੰ ਆਪ ਚੰਤੂ ਤੂੰ ਮੈਂਦੀ ਨਹੀਂ ਨਹੀਂ ਅਸੀਂ ਤਾਂ ਤੂੰ ਮੈਂ ਕਰਾਈ ਨਹੀਂ ਤੁਹਾਡੀ, ਤੁਸੀਂ ਤਾਂ ਆਪ ਹੀ ਨਹੀਂ ਇਕੱਠੇ ਬੈਠ ਕੇ ਰਾਜੀ ਹੈਗੇ, ਤੁਸੀਂ ਦੱਸੋ ਵੀ ਕਿੱਥੇ ਤੁਸੀਂ ਕਹਿ ਰਹੇ ਹੋ ਵੀ ਅਸੀਂ ਇਕੱਠੇ ਬੈਠਦੇ ਆਂ, ਅਸੀਂ ਇਕੱਠੇ ਜਾ ਕੇ ਅੰਦੋਲਨ ਲੜਦੇ ਆਂ, ਅਸੀਂ ਤਿਆਰ ਆਂ ਅੰਦੋਲਨ ਲੜਨ ਨੂੰ, ਅੰਦੋਲਨ ਬੈਠੀ ਨਹੀਂ ਘਰੀ ਨਹੀਂ, ਖਨੌਰੀ ਬਾਰਡਰ ਤੇ ਮੇਰੀ ਗੱਲ ਸੁਣੋ, ਖਨੌਰੀ ਬਾਰਡਰ ਤੇ ਇੱਕ ਮੁੰਡਾ ਮਰ ਗਿਆ, ਖਨੌਰੀ ਬਾਰਡਰ ਤੇ ਭੰਨ ਤੋੜ ਹੋ ਗਈ ਟਰੈਕਟਰ ਟਰਾਲੀਆਂ ਦੀ, ਦੱਸੋ ਤੁਹਾਡਾ ਕਿੱਥੇ ਬਿਆਨ ਆਇਆ? ਕੋਈ ਅੱਜ ਤੱਕ ਨਹੀਂ ਨਿਖੇਧੀ ਕਰੀ ਸਾਰੇ ਬਿਆਨ ਨੇ, ਉਹਦੇ ਮਤਲਬ ਉਹਨੂੰ ਸ਼ਰਧਾ ਦੇ ਫੁੱਲ ਭੇਟ ਵੀ ਕਰੀ ਨੇ ਵੱਡੀ ਮੀਟਿੰਗ 'ਚ, ਤੇ ਨਿਖੇਧੀ ਵੀ ਕਰੀ ਆ, ਪਹਿਲਾਂ ਵੀ ਉਦੋਂ ਨਿਖੇਧੀ ਕਰੀ। ਅਸੀਂ ਉਹਦੇ ਜਿੱਦੇ ਇਹਨਾਂ ਤੇ ਹਮਲਾ ਹੋ ਗਿਆ ਅਥਰੂਗਾ ਛੜ ਤੇ 3 ਘੰਟੇ ਲਈ ਟੂਬਲ 'ਚ ਖੋਲੇ ਵੀ ਫ੍ਰੀ ਕਰਤੇ, ਗਰਾਂ ਵਾਲਿਆਂ ਨੇ 4 ਘੰਟੇ ਰੀਲਾਂ ਰੋਕੀਆਂ, ਫਿਰ 3 ਦਿਨਾਂ ਲਈ ਸੀ ਭਾਰਤੀ ਜਨਤਾ ਪਾਰਟੀ ਜਿਹੜੇ ਪ੍ਰਧਾਨਾਂ ਤੱਕ ਉਹਨਾਂ ਦੇ ਘਰਾਂ ਬਾਰਗੇ ਧਰਨੇ ਰੱਖੇ, ਨਾਲ ਹੀ ਸਾਡੇ ਗਰਾਹਾਂ ਨੇ ਰੱਖੇ, ਫਿਰ ਆ ਵੱਡੀ ਮੀਟਿੰਗ ਸੱਦ ਕੇ ਕਮੇਟੀ ਬਣਾਤੀ, ਤੇ ਇੰਨਾ ਕੁਝ ਕਰ ਸਕਦਾ ਤੁਸੀਂ ਕਰ ਸਕਦੇ। ਹੁਣ ਫੇਰ ਟੋਲ ਪਲਾਜ਼ੇ ਓਪਨ ਨੇ? ਨਹੀਂ ਹੁਣ ਨਹੀਂ ਜੀ, ਕਿਹੜਾ ਵਾਪਸ ਲੈ ਜੀ, ਵਾਪਸ ਲੈ ਲੈ। ਹੁਣ ਫਿਰ ਅਗਲਾ ਐਕਸ਼ਨ ਕੀ ਆ ਤੁਹਾਡਾ? ਅਗਲਾ ਐਕਸ਼ਨ ਏਕਤਾ ਦਾ। ਏਕਤਾ ਤੁਸੀਂ ਹੱਥ ਬਣਾਓਗੇ ਜਾਂ ਉਹ ਬਣਾਓਗੇ? ਅਸੀਂ ਕਮੇਟੀ ਬਣਾਤੀ, ਹੱਥ ਵਧਾ ਲਿਆ, ਮਤਲਬ ਉਧਰੋਂ ਡੱਲੇਵਾਲ ਸਾਹਿਬ ਨੇ ਬਣਾਈ ਹੈ, ਡੱਲੇਵਾਲ ਸਾਹਿਬ ਆਪਦੀ ਕਮੇਟੀ ਨੂੰ ਕਹੀ ਉਹਨਾਂ ਨਾਲ ਜਾ ਕੇ ਗੱਲ ਕਰੋ, ਮਤਲਬ ਇਹ ਕੋਈ ਹੈਂਕੜਬਾਜੀ ਤਾਂ ਨਹੀਂ? ਨਾ ਕਿਸੇ 'ਚ ਵੀ ਨਹੀਂ, ਨਾ ਇਸ ਗੱਲ 'ਚ ਕਿਸੇ 'ਚ ਵੀ ਨਹੀਂ, ਬਿਲਕੁਲ ਨਹੀਂ। ਤੁਸੀਂ 14 ਤਰੀਕ ਨੂੰ ਕਹਿ ਰਹੇ ਹੋ ਅਸੀਂ ਦਿੱਲੀ ਜਾਣਾ, ਅਗਲੇ ਮਹੀਨੇ ਤੁਹਾਨੂੰ ਵੜਨ ਦੇਣਗੇ ਦਿੱਲੀ 'ਚ? ਨਾ ਇਹ ਕੋਈ ਕੀ ਪਤਾ ਬਣਨ ਦੇਣਾ ਨਾ, ਬੜੀ ਪਤਾ ਨਹੀਂ। ਤੁਸੀਂ ਮਹਾ ਪੰਚਾਇਤ ਰੱਖ ਦਿੱਤੀ ਹੈ? ਹਾਂ ਪਰ ਅਸੀਂ ਟਰੈਕਟਰ ਨਹੀਂ ਲੈ ਕੇ ਜਾਂਦੇ, ਅਸੀਂ ਰੇਲਾਂ ਰਾਹੀਂ ਜਾਈਏ, ਅਸੀਂ ਆਪਦੀਆਂ ਗੱਡੀਆਂ ਰਾਹੀਂ ਜਾਈਏ, ਕਾਸੇ ਰਾਹੀਂ ਜਾਈਏ, ਜੇ ਜਾਣ ਦਿਓ ਸਰਕਾਰ, ਟਰੈਕਟਰ ਨਹੀਂ ਲੈ ਕੇ ਜਾਂਦੇ ਇਸ ਮਹਾ ਪੰਚਾਇਤ 'ਚ। ਇਹ ਕੱਲ ਨੂੰ ਅਸੀਂ ਸਾਰੀਆਂ ਮਤਲਬ ਪੰਜਾਬ ਦੇ ਵਿੱਚ ਕੀ ਭਾਰਤ ਪੱਧਰ ਦੀ ਜਿੱਥੇ ਸਾਡੇ ਵਰਕਰ ਨੇਗੇ ਸੜਕਾਂ ਤੇ ਟਰੈਕਟਰ ਖੜਾਉਣਗੇ, ਮਾਰਚ ਨਹੀਂ ਕਰਦੇ। ਚੋਣ ਜਾਬਤਾ ਵੀ ਲੱਗ ਗਿਆ? ਚੋਣ ਜਾਬਤਾ ਸਾਨੂੰ ਕੀ ਕਹਿੰਦਾ, ਮੈਂ ਡੱਲਿਆ ਸਾਹਿਬ ਨੂੰ ਕਹਿਣਾ ਚਾਹੁੰਦਾ, ਲੱਗ ਜੇ, ਅਸੀਂ ਕੀ ਇਲੈਕਸ਼ਨ ਲੜਨੀ ਹੈ, ਇਹ ਤਾਂ ਖੱਟੀ ਦਾ ਸਵਾਦ ਲੜੀ ਤਾਂ ਹੈ ਨਹੀਂ, ਖੱਟੀ ਦਾ ਸਵਾਦ ਦੇਖ ਲਿਆ, ਨਹੀਂ ਲੜੀ ਹੈ, ਮੈਂ ਹਾਂ ਲੜੀ ਹੈ, ਮੈਂ ਕਦੋਂ ਮੁੱਕਰਦਾ, ਲੜੀ ਹੈ 100 ਵਾਰੀ ਕਦੋਂ ਲੜੀ ਹੈ, ਪਰ ਅਸੀਂ ਗਾਹਾਂ ਨਹੀਂ ਲੜਨਾ। ਅਸੀਂ ਤਾਂ ਮੈਂ ਕਹਿੰਦਾ ਡੱਲਿਆ ਏਕਤਾ ਕਰੇ। ਇਹ ਪਤਾ ਲੱਗ ਗਿਆ ਵੀ ਕਿੰਨੇ ਕੁ ਪਾਣੀ 'ਚ ਨੇ ਕਿਸਾਨ ਲੀਡਰ? ਕਿਸਾਨ ਲੀਡਰ ਨਹੀਂ, ਲੋਕਾਂ ਦੀ ਰਾਏ ਹੁੰਦੀ ਹੈ, ਕਿਹੜੀ ਰਾਏ ਨੂੰ ਉਹ ਮਤਲਬ ਦਾ ਬੂਰਾ ਪਾਉਣਾ ਹੈਗਾ ਉਹਨਾਂ ਦੀ ਮਰਜ਼ੀ। ਮੈਂ ਕਹਿੰਦਾ ਉਹ ਲੋਕਾਂ ਦਾ ਫੈਸਲਾ ਮੈਂ ਹਜੇ ਵੀ ਠੀਕ ਸਮਝਦਾ। 70 ਸਾਲ ਦੇ ਮੁੱਢ ਪੱਟ ਤੇ ਲੋਕਾਂ ਨੇ ਜਿਹੜੇ ਕਹਿੰਦੇ ਸਾਨੂੰ ਕੋਈ ਪਾਰਟੀ ਸਾਨੂੰ ਕੋਈ ਗਿਲਾ ਨਹੀਂ, ਸਾਨੂੰ ਵੋਟਾਂ ਨਹੀਂ ਪਾਈਆਂ, ਕੋਈ ਫਰਕ ਨਹੀਂ ਪੈਂਦਾ। ਹਾਂਜੀ, ਅਫਸੋਸ ਨਹੀਂ ਕੋਈ? ਨਾ ਬਿਲਕੁਲ ਨਹੀਂ ਕਿਸੇ ਅਫਸੋਸ, ਕਿਉਂਕਿ ਏਡੀਆਂ ਵੱਡੀਆਂ ਫੀਲਿੰਗਾਂ ਚੱਕੀਆਂ ਗਈਆਂ ਇੱਕ ਟਾਈਮ ਕਿ ਬਸ ਅਸੀਂ ਤਾਂ ਐਮਐਲਏ ਬਣ ਗਏ, ਅਸੀਂ ਤਾਂ ਮੁੱਖ ਮੰਤਰੀ ਬਣ ਗਏ। ਦੇਖੋ ਇਹ ਫੀਲਿੰਗ ਤਾਂ ਸੀ ਨਾ? ਨਹੀਂ ਵੇਲੇ ਵੇਲੇ ਦੇ ਰਾਗ ਸੀਗੇ ਵੀ ਕੀ ਬਣਨਾ ਕਿਸਾਨੀ ਅੰਦੋਲਨ 'ਚ ਜਦੋਂ ਤੁਸੀਂ ਨਾ ਸੀ, ਫੀਲਿੰਗ ਤਾਂ ਹੈ ਜਦੋਂ ਸਿੰਘੂ ਬਾਰਡਰ ਵਾਲੀ ਸਟੇਜ ਤੋਂ ਲੈ ਕੇ ਉਰੇ ਰਸੋਈ ਤੱਕ ਆਉਂਦੇ ਸੀ, ਉਦੋਂ ਫੀਲਿੰਗ ਤਾਂ ਪੂਰੀ ਹੁੰਦੀ ਸੀ। ਪਹਿਲਾਂ ਇੱਕ ਦੱਸ, ਜੇ ਮੈਨੂੰ ਫੀਲਿੰਗ ਹੁੰਦੀ ਜਾਂ ਮੈਨੂੰ ਲਾਲਚ ਹੁੰਦਾ ਫਿਰ ਤਾਂ ਇਲੈਕਸ਼ਨ ਮੈਂ ਖੁਦ ਲੜਦਾ। ਮੈਂ ਆਪਦਾ ਸੈਕਟਰੀ ਲੜਿਆ, ਸੈਕਟਰੀ ਇਲੈਕਸ਼ਨ ਲੜੀ ਹੈ, ਕਿਸੇ ਵੱਡੇ ਲੀਡਰ ਨੇ ਰਾਜਾਂ ਨੇ ਲੜੀ ਹੈ, ਵੱਡੇ ਲੀਡਰ ਨੇ ਸਾਡੇ ਇਕੱਲੇ ਨੇ, ਹੋਰ ਕਿਸੇ ਨੇ ਦੂਜੇ ਨੰਬਰ ਦਾ ਤੀਜੇ ਨੰਬਰ ਦੇ ਲੀਡਰ ਨੇ ਇਲੈਕਸ਼ਨ ਲੜੀ ਹੈ। ਜੇ ਮੈਨੂੰ ਕੋਈ ਲਾਲਚ ਹੁੰਦਾ ਫਿਰ ਤਾਂ ਮੈਂ ਟਿਕਟ ਮੈਨੂੰ ਮਿਲ ਸਕਦੀ, ਮੈਨੂੰ ਕੋਈ ਦੇਣੀ ਨਹੀਂ ਟਿਕਟ। ਇੱਕ ਵਾਰ ਫੀਲਿੰਗ ਜੀ ਆਉਂਦੀ ਸੀ? ਨਹੀਂ ਮੇਰੀ ਗੱਲ, ਮੈਂ ਤੈਨੂੰ ਜਿਹੜੀ ਗੱਲ ਕਹੀ ਜਿਹੜੀ ਉੱਥੇ ਅੰਦੋਲਨ ਦੇ ਵਿੱਚ ਜਿਹੜੀ ਮੈਂ ਤੈਨੂੰ ਗੱਲ ਕਹਿਣਾ ਚਾਹੁੰਦਾ ਨਾ ਵੀ ਮੈਂ ਤਾਂ ਇਲੈਕਸ਼ਨ ਲੜੀ ਨਹੀਂ, ਪਰ ਜਦ ਲੜ ਲਈ ਚਲੋ ਕੁਛ ਵੀ ਹੋਗਾ ਉਹ ਨਿਬੜ ਗਿਆ ਕੰਮ ਦੇ ਲਿਆ। ਹੁਣ ਤਾਂ ਤੁਸੀਂ ਸਾਨੂੰ ਵੀ ਵਧੀਆ ਗੱਲ ਹੈ, ਤੂੰ ਜਿਹੜੇ ਮੈਨੂੰ ਕਹਿੰਦਾ ਵੀ ਏਕਤਾ ਕਰੋ, ਇਹ ਮਾੜੀ ਗੱਲ ਨਹੀਂ, ਇਹ ਇੱਕ ਅੰਦੋਲਨ ਦੇ ਚ ਯੋਗਦਾਨ ਹੈ। ਇਹੀ ਗੱਲ ਡੱਲਿਆ ਨੂੰ ਵੀ ਏਕਤਾ ਕਰੋ। ਤੁਸੀਂ ਕਹਿੰਦੇ ਰਹਿੰਦੇ ਪੱਤਰਕਾਰ ਲੜਾਉਂਦੇ ਆ, ਅਸੀਂ ਤਾਂ ਤੁਹਾਡੀ ਏਕਤਾ ਕਰ ਰਹੇ ਨਹੀਂ, ਜੇ ਉਹ ਲੜਾਉਣੇ ਵੀ ਹੋ ਏਕਤਾ ਵੀ ਕਰਾਉਂਦੇ ਹੋ, ਸਾਰਾ ਕੁਝ ਚੱਲਦਾ ਹੈਗਾ। ਹਾਂ, ਇਹ ਕਿ ਤੂੰ ਮਾੜਾ ਜਿਹਾ ਜ਼ੋਰ ਲਾ ਇਸ ਗੱਲ ਤੇ। ਨਹੀਂ ਅਸੀਂ ਕਿਉਂ ਲਾਈਏ, ਤੁਸੀਂ ਲਾਓ ਨਾ ਜੋ। ਅਸੀਂ ਕਿਉਂ ਲਾਈਏ? ਸਵਾਲ ਕਰ ਸਕਦੇ ਹਾਂ, ਤੁਹਾਨੂੰ ਕਰ ਸਕਦੇ ਹਾਂ ਜਾਂ ਡੱਲੇਵਾਲ ਸਾਹਿਬ ਨੂੰ ਕਰ ਸਕਦੇ ਹਾਂ। ਅਸੀਂ ਕਮੇਟੀਆਂ ਬਣਾਤੀਆਂ, ਉਹ ਡੱਲਿਆ ਨਹੀਂ ਬਣਾਤੀ, ਅਸੀਂ ਬਣਾਤੀ। ਮੈਂ ਅੱਜ ਕਰ ਲਾਂ ਫੋਨ, ਕੱਲ ਨੂੰ ਗੱਲ ਅਸੀਂ ਨੇ ਡੇਟਾ ਕਰੂੰਗੀ, ਛੇਤੀ ਤੋਂ ਮੀਟਿੰਗ ਕਰੋ, ਕਰਨ ਜਾ ਫੋਨ ਮੈਂ ਕਰਨਾ ਹੈ ਛੇਤੀ ਤੋਂ ਛੇਤੀ, ਇਹ ਗੱਲ। ਹਾਂ, ਜੇ ਏਕਤਾ ਹੋ ਜਾਂਦੀ ਹੈ ਢਿੱਲੋਂ ਸੁੱਕ ਸਕਦਾ, ਦੁਬਾਰੇ ਨੱਕ 'ਚ ਦਮ ਕਰ ਦਾਂਗੇ ਸਰਕਾਰ ਨੂੰ, ਚਿੰਤਾ ਨਾ ਕਰੀ। ਐਨ ਅੰਦੋਲਨ ਨੂੰ ਚਲਾਵਾਂਗੇ ਤਰੀਕੇ ਨਾਲ ਵਧੀਆ, ਮਤਭੇਦ ਸਾਰੇ ਛੱਡ ਦਾਂਗੇ। ਮਤਲਬ ਕੁਛ ਕਿਸੇ ਨੇ ਗਾਲ ਕੱਢੀ, ਕਿਸੇ ਨੂੰ ਕੁਛ ਕਿਹਾ, ਸਾਨੂੰ ਕਿਹਾ, ਅਸੀਂ ਕਿਹਾ, ਜਿਵੇਂ ਉਹ 2 ਦਿਨ ਦਿੱਲੀ ਲੜ ਕੇ ਹਟ ਗਏ ਨਾ ਬੋਲਣ, ਮੁੜ ਕੇ 2 ਦਿਨ ਹੀ ਬੋਲੇ ਸੀ, ਉਧਰੋਂ ਅਸੀਂ
ਮੁੜ ਕੇ ਬੰਦ ਕਰਤਾ। ਇਹੀ ਹੁਣ ਕਰਾਂਗੇ ਵੀ ਮਗਰਲੀ ਗੱਲ ਹੀ ਨਹੀਂ ਛੇੜਨੀ ਮਿੱਤਰੋ, ਠੀਕ ਹੈ ਨਾ ਗੱਲ। ਗੈਰ ਰਾਜਨੀਤਿਕ ਤੇ ਸਿਆਸੀ ਅਸੀਂ ਇਕੱਠੇ ਹੋ ਜਾਈਏ। ਅਫਸੋਸ ਹੁੰਦਾ ਕਿਵੇਂ ਕਿ ਅਸੀਂ ਘਰਾਂ 'ਚ ਬੈਠੇ ਆ, ਸਾਡੇ ਨਾਲ ਦੇ ਨਾ ਘਰੇ ਘਰੇ ਬੈਠੇ ਨਹੀਂ। 3 ਦਿਨਾਂ ਲਈ ਜੋ ਖੋਲ੍ਹੀ ਕਰੇ ਨੇਗੇ ਤੇ 3 ਦਿਨ ਲਈ ਇਹਨੇ ਘਰ ਘੇਰ ਕੇ ਰੱਖੇ ਨੇਗੇ, ਘੇਰ ਕੇ ਕਦੀ ਧਰਨਾ ਦੇ ਕੇ ਰੱਖੇ ਨੇਗੇ। ਕੱਲ ਨੂੰ ਫਿਰ ਸੜਕਾਂ 'ਤੇ ਉਤਰਿਆ, ਫਿਰ ਜਲਦੀ ਮੀਟਿੰਗ ਫੇਰ ਸਕਦਾ। ਘਰੇ ਬੈਠੇ ਕਦੋਂ ਨਾ ਬੈਠੀਏ ਨਾ ਬੈਠਣ ਦੇਣਾ, ਬਿਲਕੁਲ ਵੀ ਨਹੀਂ। ਕਹਿੰਦੇ ਵੀ ਜਿਹੜੇ ਬੰਦੇ ਅੰਦੋਲਨ ਲੜ ਕੇ ਆਉਂਦੇ ਨੇ ਉਹਨਾਂ ਦਾ ਜੀ ਨਹੀਂ ਲੱਗਦਾ ਹੁੰਦਾ ਘਰੇ। ਨਹੀਂ ਉਹ ਤਾਂ ਜਦੋਂ ਜਿਹੜੇ ਲੜਨ ਵਾਲੇ ਲੋਕ ਹੈ, ਹੁਣ ਤੁਹਾਡੀ ਪ੍ਰੈਸ ਹੈ, ਤੁਹਾਨੂੰ ਕਿਹੜਾ ਖੜਨਾ ਮਿਲਦਾ ਵੀ ਜਾਓ ਜੇ ਫਲਾਣੇ ਕੋਲ ਗੱਲ ਕਰਕੇ ਆਓ। ਸਾਡਾ ਵੀ ਇਹੀ ਰਹਿੰਦਾ ਵੀ ਸੰਘਰਸ਼ ਦੇ ਰਾਹ 'ਚ ਰਹੀਏ, ਲੱਗੇ ਹੋਇਆ, ਕੋਈ ਇਹੋ ਜਿਹੀ ਗੱਲ ਨਹੀਂ। ਸੰਘਰਸ਼ਾਂ ਦੇ ਰਾਹ ਬੜੇ ਔਖੇ ਨੇ। ਇਹ ਮੈਂ ਕਦੋਂ ਕਹਿੰਦਾ ਸੌਖੇ ਨੇ? ਉਹ ਤਾਂ ਪ੍ਰੈਸ ਕਿਹੜਾ ਸੌਖੀ ਹੈ? ਬੰਬਾਂ ਦੇ ਵਿੱਚ ਤੁਸੀਂ ਵੀ ਰਹੇ ਹੋ ਉੱਥੇ, ਉਹਨਾਂ ਤੂੰ ਤਾਂ ਸੋਨੂੰ ਵੀ ਚੜਿਆ। ਸਾਡਾ ਤਾਂ ਕੰਮ ਨਹੀਂ ਖਾਣੇ ਖਾੜ ਜੱਕਾ, ਫਿਰ ਸਾਡਾ ਕੰਮ ਹੈ ਲੜਨਾ। ਤੂੰ ਤਾਂ ਤੁਹਾਨੂੰ ਵੀ ਉਹਨਾਂ ਚੜਿਆ। ਮੈਂ 2 ਦਿਨ ਪੱਤਰਕਾਰ ਨਾਲ ਮੇਰੀ ਗੱਲ ਹੋਈ ਆ, ਕਹਿੰਦੇ ਮਰਨ ਵਾਲੇ ਹੋ ਗਏ ਸੀਗੇ ਤੇ ਵਿੱਚ ਹੀ ਹੋਏਗਾ, ਤੁਹਾਨੂੰ ਉੱਤੇ ਪਤਾ ਲੱਗ ਹੀ ਜਾਊਗਾ। ਸਾਹ ਨਹੀਂ ਆਉਂਦਾ ਉੱਥੇ। ਪਰ ਗਾਹਾਂ ਨੂੰ ਤਜਰਬਾ ਦੱਸਦਾ ਮੈਂ ਤੈਨੂੰ, ਇੱਕ ਪਾਣੀ ਦੀ ਬੋਤਲ, ਇੱਕ ਗਿੱਲਾ ਕੱਪੜਾ, ਇੱਕ ਜੇਬ 'ਚ ਨੂਣ, 3 ਚੀਜ਼ਾਂ ਜ਼ਰੂਰ ਰੱਖੇ। ਨਹੀਂ ਉਹਦਾ ਚਲੋ ਅਕਾਲ ਪੁਰਖ ਨੇ ਅਗਵਾਈ ਕਰਨੀ ਹੈ। ਨਹੀਂ ਦੇਖੋ ਅਕਾਲ ਪੁਰਖ ਸਮਾਨ ਤਾਂ ਨਹੀਂ ਦਿੰਦਾ, ਅਕਾਲ ਪੁਰਖ ਤਾਂ ਜਦ ਆਪਾਂ ਨੂੰ ਜਾਣਾ ਪਊ। ਮੇਰਾ ਕਹਿਣ ਦਾ ਗਾਹਾਂ ਨੂੰ ਤਜਰਬੇ ਆ ਮਤਲਬ ਕਰਨਾ ਚਾਹੀਦਾ। ਉਹ ਮੁੰਡਿਆਂ ਨੇ ਬਹੁਤ ਹਿੰਮਤ ਕਰੀ ਹੈ, ਉਹਨਾਂ ਨੂੰ ਉਹਨਾਂ ਭਖਣ ਨਹੀਂ ਤਾਂ ਜਿਹੜੀ ਉਹ ਗਿੱਲੀਆਂ ਬੋਰੀਆਂ ਸੜਦੇ ਸੀ, ਜਿਹੜਾ ਤਜਰਬਾ ਤਾਂ ਉਹਨਾਂ ਨੂੰ ਵੀ ਕਰਿਆ। ਜਿਹੜਾ ਥੋੜ੍ਹਾ ਜਿਹਾ ਇੱਕ ਪਹਿਲਾਂ ਜ਼ਿਆਦਾ ਲਲਕਰਾ ਮਾਰਤਾ ਵੀ ਅਸੀਂ ਵੱਡੀਆਂ ਮਸ਼ੀਨਾਂ ਲੈ, ਉਹ ਤੇ ਸਰਕਾਰ ਤਿੱਖੀ ਕਹਿਦੀ ਹੈ ਜਾਂ ਮਜ਼ਬੂਤ ਕਹਿਦੀ, ਮਜ਼ਬੂਤੀ ਕਰ ਲਈ। ਜੰਗ ਹਮੇਸ਼ਾ ਵਾਸਤੇ ਗੁਪਤ ਲੜੀ ਨਹੀਂ ਹੁੰਦੀ ਹੈ, ਜੇ ਕੋਈ ਜੰਗ ਲੜਨੀ ਵੀ ਹੁੰਦੀ ਹੈ ਦੱਸਣਾ। ਤੁਹਾਡੀ ਇੱਕ ਚੀਜ਼ ਹੋਰ ਵੀ ਵਾਇਰਲ ਹੋ ਰਹੀ ਹੈ, ਕਹਿੰਦੇ ਕਿ ਸਾਨੂੰ ਤਾਂ ਮਾਰਕਸ ਨੇ ਦੱਸਿਆ ਕਿ ਜੇ ਦੁਸ਼ਮਣ 4 ਕਦਮ ਅੱਗੇ ਵੱਧਦਾ ਤਾਂ 2 ਕਦਮ ਪਿੱਛੇ ਹੋ। ਬਿਲਕੁਲ 100% ਗੱਲ ਹੈ, ਬਿਲਕੁਲ। ਦੁਸ਼ਮਣ ਦੀ ਅੱਖ ਦੇਖਣੀ ਪਊ ਤੁਹਾਨੂੰ। ਪਰ ਸਿੱਖ ਸਪਿਰਿਟ ਤਾਂ ਨਹੀਂ ਕਹਿੰਦੀ ਹੈ, ਸਿੱਖ ਸਪਿਰਿਟ ਤਾਂ ਨਹੀਂ ਕਹਿੰਦੀ। ਉਹ ਤਾਂ ਕਹਿੰਦੀ ਕਿ ਵੀ ਬਾਬਾ ਬੋਤਾ ਸਿੰਘ, ਗਰਜਾ ਸਿੰਘ ਵਰਗੇ ਵੀ ਪੈਦਾ ਕਰੇ ਨੇ। ਨਾ ਨਾ ਨਾ, ਮੇਰੀ ਗੱਲ ਸੁਣ ਲੈ। ਮੇਰਾ ਕਹਾ ਜਿੰਨੀਆਂ ਜੰਗਾਂ ਲੜੀਆਂ ਗਈਆਂ ਸਿੱਖਾਂ ਵੱਲੋਂ ਇੱਕ ਤਰ੍ਹਾਂ ਦੀਆਂ ਗੁਪਤ ਤੌਰ 'ਤੇ ਲੜੀਆਂ ਗਈਆਂ ਨੇ। ਮਤਲਬ ਦੁਸ਼ਮਣ ਨੂੰ ਪਤਾ ਨਹੀਂ ਲੱਗਣ ਦਿੱਤਾ, ਉਹਦੀ ਪਤਾ ਲੱਗਦਾ ਜੀ ਝਟਕ ਕੇ ਰਾਤ ਨੂੰ ਵਾਪਸ ਆ ਗਈ ਗੁਪਤ ਤੌਰ 'ਤੇ। ਚਮਕੌਰ ਦੀ ਗੜੀ ਦੀ ਜੰਗ ਲੜੀ ਗਈ ਆ, ਉਹ ਤਾਂ ਫਿਰ 1.25 ਲੱਖ ਨਾਲ ਇੱਕ ਲੜਾਤਾ ਸੀ। ਉਹ ਸਿੱਧੀ ਲੜੀ ਗਈ ਹੈ। ਮੇਰੀ ਗੱਲ ਸੁਣ, ਜੇ ਆਪਾਂ ਗੱਲ ਕਰੀਏ ਉਹ ਸਿੱਧੀ ਲੜੀ, ਉਹ ਠੀਕ ਆ, ਉਹ ਸਿੱਧੀ ਵੀ ਲੜੀ ਗਿਆ। ਉੱਥੇ ਫਿਰ ਨੁਕਸਾਨ ਵੀ ਵੱਡਾ ਹੋਇਆ। ਜੇ ਆਪਾਂ ਗੱਲ ਕਰ ਲਈਏ ਘੇਰੇ ਜਾ ਕੇ ਰਾਸ਼ਨ ਨਹੀਂ ਮਿਲਿਆ, ਰੋਟੀ ਨਹੀਂ ਮਿਲੀ, ਨੁਕਸਾਨ ਤਾਂ ਹੋਈ ਗਿਆ ਨਾ। ਮਤਲਬ ਜੇ ਥੋੜ੍ਹਾ ਜਿਹਾ ਚੁੱਪ ਚਪੀਤੇ ਜਾਂਦੇ ਇਹ ਇੰਨਾ ਸ਼ਾਇਦ ਉਹ ਨਾ ਉਹ ਕਰਦੇ। ਉਹਨਾਂ ਦਾ ਸਾਡਾ ਯਾਰ 2 ਗੱਲਾਂ ਕਰੀਆਂ ਵੀ ਪਹਿਲੀ ਵਾਰ ਤੁਸੀਂ ਦਿੱਲੀ ਆ ਗਏ ਹੈ, ਤੁਹਾਨੂੰ ਅਸੀਂ ਦਿੱਲੀ ਨਹੀਂ ਆਉਣ ਦਿੱਤਾ। ਇੱਕ ਤਾਂ ਸਾਡੀ ਉਹਨਾਂ ਨੇ ਇਹ ਗੱਲ ਤੋੜੀ ਪੁੱਜਾਂ ਨੂੰ ਕੀ ਕਹਾਂ, ਇਹੀ ਗੱਲ ਹੈਗੀ। ਆਊਗਾ ਸਮਾਂ ਜਾਵਾਂਗੇ ਦਿੱਲੀ ਵੀ ਕਿਤੇ ਨਾ। ਵੜਨ ਦੇਣਗੇ ਤੁਹਾਨੂੰ ਦਿੱਲੀ? ਇਹੀ ਸਵਾਲ। ਹਜੇ ਨਹੀਂ ਢਿੱਲੋਂ। ਮੈਂ ਨਾ, ਮੈਨੂੰ ਛੋਟੇ ਭਾਈ ਨੇ ਪੁੱਛਿਆ ਸੀ, ਕਹਿੰਦਾ ਇਹ ਲੜਾਈ ਦਾ ਕੀ ਹਿਸਾਬ ਹੁੰਦਾ? ਮੈਂ ਕਿਹਾ ਲੜਾਈ 10 ਸਾਲ ਤੋਂ ਲੈ ਕੇ 15 ਸਾਲ ਤੱਕ ਸਰਗਰਮ ਹੁੰਦੀ ਹੈ, ਤੁਰਤ ਨਹੀਂ ਹੁੰਦੀ। ਮੈਂ ਕਿਹਾ ਕੇਰਾਂ ਲੋਕ ਲੜਦੇ ਨੇ ਚੜ੍ਹ ਕੇ, ਫਿਰ 10-15 ਸਾਲ ਤੋਂ ਪਿੱਛੇ ਲੱਗਦੇ। ਮੈਂ ਇਤਿਹਾਸ ਦੀਆਂ ਗੱਲਾਂ ਦੱਸ ਸਕਦਾਗਾ। ਹੁਣ ਅਸੀਂ ਲੜ ਕੇ 2-2.5 ਸਾਲ ਹੀ ਹੋਣਗੇ ਆਪਾਂ ਨੂੰ ਲੜ ਕੇ ਆਇਆ ਨੂੰ, ਤੇ ਨਾਲ ਦੀ ਨਾਲ ਸ਼ੁਰੂ ਖੱਟਿਆ ਕੀ ਆ 2.5 ਸਾਲਾਂ 'ਚ? ਖੱਟਿਆ 3 ਕਾਲੇ ਕਾਨੂੰਨ ਵਾਪਸ, ਜਿਹੜੇ ਵੱਡੇ ਜਿਹੜੇ ਉਹਦਾ ਤੁਹਾਡੇ ਤੋਂ ਤਾਂ ਪੁੱਛੇ ਨਹੀਂ ਗਿਆ। ਉਹ ਤਾਂ ਪ੍ਰਧਾਨ ਮੰਤਰੀ ਸਾਹਿਬ ਨੇ ਖੁਦ ਹੀ ਕਹਿਤਾ ਸੀ ਕਿ ਕਈਆਂ ਨੂੰ ਮੈਂ ਸਮਝਾ ਨਹੀਂ ਸਕਿਆ ਵੀ ਇਸੇ ਕਰਕੇ ਵਾਪਸ ਲੈ ਰਹੇ ਆ ਇਹ ਚੀਜ਼। 2 ਮੱਲ ਘੋੜਦੇ ਹੁੰਦੇ ਨੇ, ਇੱਕ ਮੱਲ ਥੋੜਾ ਜਿਹਾ ਕਮਜ਼ੋਰ ਹੁੰਦਾ, ਜਿਹੜਾ ਤਾਕੜਾ ਹੁੰਦਾ ਉਹਨੂੰ ਢਾਉਂਦਾ ਨਹੀਂ। ਤੁਸੀਂ ਤਾਂ ਉਸ ਦਿਨ ਮੇਰੀ ਗੱਲ ਤਾਂ ਸੁਣ ਲੈ। ਉਹਦਾ ਇੱਥੋਂ ਹੱਥ ਦੱਬ ਕੇ ਖੜੇ ਨੂੰ ਮਨਾ ਆਉਂਦਾ, ਉਹਨੂੰ ਕਹਿੰਦੇ ਖੜਾ ਮਨਾ ਲਿਆ। ਮੋਦੀ ਅਸੀਂ ਖੜਾ ਮੰਨ ਲਿਆ। ਜੇ ਮੋਦੀ ਨੇ ਪਹਿਲਾਂ ਕਰਨ ਤੋਂ ਪਹਿਲਾਂ ਹੀ ਕਰ ਦਿੰਦਾ। ਤੁਸੀਂ ਤਾਂ ਉਸ ਦਿਨ ਚੰਡੀਗੜ੍ਹ ਸੀ ਜਿੱਦਾਂ ਮੀਟਿੰਗ ਚੱਲ ਰਹੀ ਸੀ ਤੁਹਾਡੀ, ਜਿੱਦਣ ਐਲਾਨ ਹੋਇਆ? ਨਹੀਂ, ਮੈਂ ਮਾਨਸਾ ਸੀ। ਮੈਂ ਪੰਜਾਬ 'ਚ ਹੀ ਸੀ। ਮਾਨਸਾ ਮੈਂ 9 ਵਜੇ ਗੱਡੀ ਚੜ੍ਹਨਾ ਸੀ। ਇੱਕ ਮੈਨੂੰ ਪੱਤਰਕਾਰ ਦਾ ਕਿਸੇ ਦਾ ਫੋਨ ਆਇਆ ਵੱਡੇ ਦਾ, ਮਤਲਬ ਫਿਰ ਹੁਣ ਯਾਦ ਨਹੀਂ ਕਿਹੜੇ ਦਾ ਆਇਆ, ਤੇ ਉਹ ਕਹਿੰਦਾ ਵੀ ਐਲਾਨ ਹੋਣ ਵਾਲਾ। ਮੈਂ ਸੜਾ ਕਹਿੰਦਾ ਨਾ ਵੀ ਮੈਨੂੰ ਨਹੀਂ ਲੱਗਦਾ ਹਜੇ ਕੋਈ ਗੱਲ ਹੋਊਗੀ। ਚੱਲ ਇਹਨੇ ਗੱਡੀ ਆ ਗਈ, ਮੈਂ ਚੜ੍ਹ ਗਿਆ, ਗੱਡੀ ਬੈਠਾ, ਉਹਦੀ ਐਲਾਨ ਹੋ ਗਿਆ। ਮਤਲਬ ਬਸ ਫਿਰ ਮੇਰਾ ਫੋਨ ਤਾਂ ਬੰਦ ਹੀ ਨਹੀਂ ਹੋਇਆ ਉੱਥੇ ਦਿੱਲੀ ਤੇ। ਇਹ ਐਡਾ ਵੱਡਾ ਚਿਹਰਾ ਬਣ ਜਾਣਾ ਰੁਲਦੂ ਸਿੰਘ ਮਾਨਸਾ ਦਾ, ਫਿਰ ਇੱਕਦਮ ਥੱਲੇ ਨੂੰ ਡਾਊਨਫਾਲ ਤੇ ਆ ਜਾਣਾ, ਇਹ ਕੀ ਕਾਰਨ ਬਣਿਆ? ਮੇਰੀ ਕਿਹੜਾ ਤਨਖਾਹ ਘਟ ਗਈ? ਮਤਲਬ ਵੀ ਮੈਂ ਥੱਲੇ ਆ ਗਿਆ, ਮੈਨੂੰ ਪਹਿਲਾਂ ਮੈਂ ਵੱਡਾ ਅਫਸਰ ਲੱਗਿਆ ਸੀ, ਹੁਣ ਮੈਨੂੰ ਛੋਟਾ ਲਾਤਾ। ਰੁਲਦੂ ਸਿੰਘ ਤਾਂ ਉਹੀ ਹੈ, ਉਹੀ ਮੇਰੇ ਕੋਲ ਪੱਤਰਕਾਰ ਇੱਕ ਰੋਜ਼ ਆਉਂਦੇ ਨੇ। ਮਤਲਬ ਜੇ ਮੈਂ ਛੋਟਾ ਚਿਹਰਾ ਹੁੰਦਾ ਪੱਤਰਕਾਰ ਕਿਉਂ ਮੇਰੇ ਕੋਲ ਆਉਂਦੇ? ਤੇ ਤੋਂ ਪਹਿਲਾਂ 2 ਪਹਿਲਾਂ ਆ ਕੇ ਗਏ ਨੇ, 5 ਪਰਸੋਂ ਆ ਕੇ ਗਏ ਸੀ। ਉਹਨਾਂ ਨੇ ਵੀ ਪੁੱਛਿਆ ਕੋਈ ਸਵਾਲ? ਸਾਰੇ ਪੁੱਛੇ ਨੇ। ਮਤਲਬ ਹਾਂ ਪੂਰੇ ਜੱਜ ਕੇ। ਜੇ ਮੇਰਾ ਚਿਹਰਾ ਛੋਟਾ ਹੋਇਆ ਹੁੰਦਾ ਜਾਂ ਰੁਲਦੂ ਸਿੰਘ ਦਾ, ਫੇਰ ਤਾਂ ਮੈਨੂੰ ਛੱਡਦੇ, ਪੱਤਰਕਾਰ ਹੀ ਛੱਡਦਾ ਸੀ ਵੀ ਕੌਣ ਜਾਣਾ ਚਾਹੀਦਾ ਕੋਲੇ, ਬੁੜੇ ਕੋਲੇ ਛੱਡੋ ਪਰੇ। ਨਾ ਤਾਂ ਬੁੜੇ ਨੇ ਲੜਨਾ ਛੱਡਿਆ,
ਤੇ ਨਾ ਮੇਰੇ ਕੋਲ ਸਤਿਕਾਰਯੋਗ ਪੱਤਰ ਆ ਆਉਣ ਫਟੇ ਨੇ। ਨਹੀਂ ਅਸੀਂ ਤਾਂ ਦੋ ਗੱਲਾਂ ਨੂੰ ਲੈ ਕੇ ਆਏ ਆ, ਇੱਕ ਤਾਂ ਵੀ ਤੁਸੀਂ ਦਿੱਲੀ ਕਦੋਂ ਜਾ ਰਹੇ ਹੋ ਤੇ ਇੱਕ ਰਾਸ਼ਨ ਵਾਲੀ ਗੱਲ ਨੂੰ ਲੈ ਕੇ ਆਏ ਸੀ। ਦਿੱਲੀ 14 ਤਰੀਕ ਅਗਲੀ ਮਹੀਨੇ। ਹਾਂ ਪੰਚਾਇਤ ਇੱਕ ਦਿਨ ਲਈ, ਨਾਲੇ ਇੱਕ ਦਿਨ ਲਈ ਇੱਕ ਦਿਨ ਲਈ ਉੱਥੇ ਕਿੰਨੇ ਕੁ ਬੰਦੇ ਜਾਂਦੇ ਨੇ ਉਹ ਦੇਖੋ। ਕਹਿੰਦੇ ਧਾਰਾ 144 ਲਾਈ ਹੋਈ ਆ। ਉਹ ਤਾਂ ਆਹੀ ਜਿਹਦੇ ਲੱਡੂ ਚੀਜ਼ਾਂ ਲਾਉਂਦੇ ਹੀ ਰਹਿੰਦੇ ਹੁੰਦੇ ਸਾਰਾ ਕੁਝ। ਤੂੰ ਦੇਖਿਆ ਉੱਥੇ ਸੁਪਰੀਮ ਕੋਰਟ ਨੇ ਕਮੇਟੀ ਨਹੀਂ ਬਣਾਤੀ ਸੀ ਵੀ ਆਹ ਸਮਝੌਤਾ ਕਰੂਗੀ, ਇਹ ਕਾਨੂੰਨਾਂ ਭਰਿਆ ਉਹ ਕਰੂਗੀ। ਕੀ ਕਿਹਾ ਸੀ ਫਿਰ ਵੀ ਅਸੀਂ ਕਿਸੇ ਦੀ ਨਹੀਂ ਮੰਨਦੇ, ਸਰਕਾਰ ਉਦੋਂ ਤਕੜੀ ਤਾਂ ਹੈ ਨਹੀਂ। ਦੇ ਦਿੱਤੀ ਜਵਾਬ। ਮੇਰੀ ਗੱਲ ਸਮਝੀ ਨਾ, ਇਹ ਲੜਨ ਆਏ ਰੁਕੋ। ਮੈਂ ਐ ਨਹੀਂ ਕਹਿੰਦਾ ਮੈਂ ਡੱਲੇ ਨੂੰ ਨਾ ਸਾਡੇ ਕਿਸੇ ਲੀਡਰ ਨੂੰ ਮੈਂ ਕਹਾਂ ਕੋਈ ਪੈਸਿਆਂ 'ਚ ਬੇਈਮਾਨ ਹੈ, ਨਾ ਡੱਲੇ ਵਾਲਾ ਬੇਈਮਾਨ ਹੈ, ਨਾ ਰਾਜੇ ਵਾਲਾ ਬੇਈਮਾਨ ਹੈ, ਕੋਈ ਵੀ ਬੇਈਮਾਨ ਨਹੀਂ। ਇਮਾਨਦਾਰੀ ਨਾਲ 40 ਸਾਲ ਦੇ ਉਹਦੇ ਘਰੋਂ ਕੰਮ ਛੱਡ ਕੇ ਲੱਗੇ ਹੋਏ ਹਾਂ ਤੇ ਲੱਗੇ ਰਹਾਂਗੇ, ਆਖਰੀ ਦਮ ਤੱਕ ਲੜਾਂਗੇ। ਮੇਰਾ ਕਹਿ ਲੈ 73 ਸਾਲ ਦੀ ਉਮਰ ਹੋ ਗਈ, 7 ਸਾਲ ਰੱਬ ਹੋਰ ਦਿਓ। ਕਿਤੇ ਇਹ ਤਾਂ ਨਹੀਂ ਹੈਗਾ ਵੀ ਨੌਜਵਾਨਾਂ ਦੀਆਂ ਲਾਸ਼ਾਂ ਤੇ ਰਾਜਨੀਤੀ ਖੇਡੀ ਜਾਂਦੀ ਹੈ। ਗਲਤ ਹੈ ਗੱਲ, ਗਲਤ ਹੈ। ਨਹੀਂ ਢਿੱਲੋਂ ਮੇਰੀ ਗੱਲ ਤਾਂ ਸੁਣ ਲੈ। ਚੱਲ ਸਾਡਾ ਡੱਲਿਆ ਸਾਹਿਬ ਨੇ ਇੱਕ ਅੰਦੋਲਨ ਸ਼ੁਰੂ ਕਰ ਲਿਆ, ਇੱਕ ਸਾਡਾ ਨੌਜਵਾਨ ਸ਼ਹੀਦ ਹੋ ਇੱਕ ਹੋ ਗਿਆ ਨਾ। ਡੱਲਿਆਂ ਨੂੰ ਗਾਲਾਂ ਕੱਢੀ ਜਾਂਦੇ ਨੇ, ਮੈਂ ਦੇਖੀ ਜਾਂਦਾ ਵੀਡੀਓ। ਉਹਨੇ ਮਰਵਾ ਤੇ ਪੁੱਤ ਇਹਨੇ ਆ ਕਰਤਾ। ਅੱਜ ਹੀ ਅਖਬਾਰ 'ਚ ਖਬਰ ਹੋਈ ਹੈ, ਪਤਾ ਨਹੀਂ ਗੰਗਾ ਤੇ ਨਹਾਉਣ ਜਾਂਦੇ, ਕਿੱਥੇ ਨਹਾਉਣ ਜਾਂਦੇ ਸੀ, ਟਰਾਲੀ ਉਲਟ ਗਈ, 24 ਮਰ ਗਏ। ਫਿਰ ਉਹ ਧਾਰਮਿਕ ਲੋਕਾਂ ਨੂੰ ਕਿਉਂ ਨਹੀਂ ਪੁੱਛਦੇ ਤੁਸੀਂ ਜਾ ਕੇ ਵੀ ਆਹ ਕੀ ਕਰੀ ਜਾਂਦੇ ਹੋ, ਕਿਉਂ ਲੋਕਾਂ ਨੂੰ ਪੁੱਠੇ ਰਸਤੇ ਪਾਉਂਦੇ ਹੋ? ਉਹ 24 ਮਰ ਗਏ, ਕੋਈ ਨਹੀਂ ਉਹਨੂੰ ਪੁੱਛਦਾ ਵੀ ਇਹਨਾਂ ਨੇ ਸੱਦ ਕੇ ਜਾਂ ਕੋਈ ਆਹ ਕਰਕੇ ਮਤਲਬ ਪਖੰਡਬਾਜ਼ੀ ਕਰਕੇ ਮਾਰਤੇ, ਮਤਲਬ ਉਹਦਾ ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਪਿਛਲੇ ਅੰਦੋਲਨ ਦੇ ਵਿੱਚੋਂ ਕੀ ਸਿੱਖਿਆ? ਤੇ ਯਾਰ ਪਿਛਲੇ ਕੋਈ 40 ਸਾਲ ਦੇ ਲੱਗੇ ਹੋਏ ਸਿੱਖਣ ਨੂੰ ਤਾਂ ਸਾਰਾ ਕੁਝ ਸਿੱਖਦੇ। ਇਹ 'ਚ ਥੋੜਾ ਜਿਹਾ ਜਿਹੜਾ ਵੱਡਾ ਅੰਦੋਲਨ ਸੀ ਉਹ ਪਿਛਲੇ ਹੀ ਹੋਇਆ ਨਾ, ਇਹ 'ਚੋਂ ਏਕਤਾ ਸਿੱਖੀ ਹੈ, ਫਿਰ ਕਰੀ ਤਾਂ ਹੈ ਨਹੀਂ। ਇਹ 'ਚੋਂ ਗੱਲਬਾਤ ਸਿੱਖੀ ਹੈ। ਡੱਲਿਆ ਨਹੀਂ ਕਰਦਾ, ਅੱਜ ਤੱਕ ਕਰਨ ਨੂੰ ਤਿਆਰ ਹਾਂ, ਇਹ ਤਾਂ ਤਿਆਰ ਹੋ ਬਿਲਕੁਲ 100%। ਮੈਂ ਇਕੱਲਾ ਨਹੀਂ, ਮੈਂ ਸਾਰੇ ਸਾਡੇ ਮੋਰਚੇ ਦੀ ਜ਼ਿੰਮੇਵਾਰੀ ਲੈਂਦਾ। ਹਾਂ SSM ਦੀ ਜਾਂ SKM ਦੀ? ਪੰਜਾਬ ਦੀਆਂ ਜਥੇਬੰਦੀਆਂ ਦੀ। ਪੰਜਾਬ ਦੇ ਵਿੱਚ ਵੀ ਹੁਣ 2 ਮੋਰਚੇ ਬਣੇ ਨੇ, SSM ਆ ਸਾਡਾ ਸਮਾਜ ਮੋਰਚਾ। ਸਾਡੇ ਵਾਲੂ ਸਿਆਸੀ ਕਹਿੰਦੇ ਯਾਰ, ਤੂੰ ਜਿਵੇਂ ਡੱਲੇ ਵਾਲ ਕਹਿੰਦਾ ਹੁੰਦਾ ਹੈ। ਹਾਂ ਕੀ SKM ਕਹਿੰਦੇ, ਕੁਛ ਵੀ ਕਹਿੰਦੇ, ਮੈਂ ਤਿਆਰ ਹਾਂ ਕੱਲ ਸਾਰਿਆਂ ਦੀ ਜ਼ਿੰਮੇਵਾਰੀ ਲੈਣਾ। ਤੂੰ ਐਂ ਕਰ ਡੱਲੇ ਵਾਲਾ ਮੇਰੀ ਇੰਟਰਵਿਊ ਲੱਗਿਆ ਮੈਂ ਸਾਡੀ ਕਮੇਟੀ ਨੂੰ ਕਰਕੇ ਵੀ ਗੱਲ ਕਰਨ ਦੋ। ਤੁਸੀਂ ਫੋਨ ਲਾ ਲਓ ਨਾ, ਫਿਰ ਚੱਲਦੀ ਇੰਟਰਵਿਊ। ਕਿਹਨੂੰ? ਡੱਲੇਵਾਲ ਸਾਹਿਬ। ਨਹੀਂ ਮੈਂ ਪਤਾ ਤਾਂ ਲੱਗੇ ਨਾ ਕਰ ਰਹੇ ਹੋ। ਕੋਈ ਜਰਨਲ ਲੜਾਈ ਲੜਦਾ ਹੋਵੇ ਉਹਨੂੰ ਲੜਦੇ ਨੂੰ ਛੇੜਨਾ ਚਾਹੀਦਾ। ਫੋਨ ਲਾ ਲਓ ਨਾ, ਅਸੀਂ ਵੀ ਮੰਨ ਜਾਾਂਗੇ ਵੀ ਡੱਲੇਵਾਲ ਸਾਹਿਬ ਨਾਲ ਤੁਸੀਂ ਏਕਤਾ ਕਰ। ਮੇਰੀ ਗੱਲ ਸਾਹਿਬ ਸੁਣੋ, ਜਦੋਂ ਜਰਨਲ ਲੜਾਈ ਲੜਦਾ ਹੁੰਦਾ ਉਹਨੂੰ ਨਹੀਂ ਬੜਾ ਛੇੜਨਾ ਤਾਂ ਬੁਲਾਈਦਾ ਹੁੰਦਾ, ਬਹੁਤ ਉਲਝ ਜਾਂਦਾ। ਉਹਨੂੰ ਪਤਾ ਉਹਦੀ ਜਾਨ ਨੂੰ ਕੀ ਬਣੀ ਹੁੰਦੀ ਹੈ। ਜਿਹੜਾ ਬੰਦਾ ਆਗੂ ਹੁੰਦਾ ਉਹ ਤਾਂ ਲੋਗੋਂ ਆਇਆ ਕਰਤਾ ਬਾਹ ਕਰਤਾ, ਆਗੂ ਦੀ ਪਤਾ ਜਾਨ ਨੂੰ ਬਣੀ ਹੁੰਦੀ ਹੈ ਵੀ ਇੱਥੇ ਕੋਈ ਘਟਨਾ ਵਾਪਰ ਜਾਣ। ਮੈਂ ਨਹੀਂ ਕਹਿੰਦਾ ਵੀ ਡੱਲੇ ਨੂੰ ਨਹੀਂ ਚਿੰਤਾ ਗੱਲ ਹੋਈ ਆ ਉਦੋਂ ਦੀ, ਕਦੇ ਫੋਨ ਤੇ ਗੱਲ ਹੋਈ ਆ ਵੀ ਭਾਈ ਆਹ ਨੁਕਸਾਨ ਹੋ ਰਿਹਾ ਤੁਹਾਡਾ? ਤੁਹਾਡੇ ਰਾਹੀਂ ਹੁੰਦੀ ਇੱਕ ਦੋ, ਉਹਨੂੰ ਮੈਂ ਕਹਿੰਦਾ ਨਾ ਮੈਨੂੰ ਕਹਿ ਦਿੰਦਾ ਬਸ। ਨਹੀਂ ਉਦਾਂ ਸਿੱਧੀ ਗੱਲ ਨਹੀਂ ਹੋਈ ਫੋਨ ਤੇ? ਸਿੱਧੀ ਨਹੀਂ ਮੇਰੇ ਨਾਲ, ਜਗਿੰਦਰ ਨਾਲ ਤਾਂ ਹੁੰਦੀ ਰਹਿੰਦੀ ਹੈ। ਚਾਹੁੰਦੇ ਹੋ? ਕਿਵੇਂ ਚਾਹੁੰਦੇ ਹੋ ਤੁਸੀਂ ਗੱਲ ਕਰਨੀ? ਨਹੀਂ ਮੈਂ ਹਜੇ ਨਹੀਂ। ਅਸੀਂ ਲਾ ਕੇ ਦਈਏ ਫੋਨ? ਨਹੀਂ ਮੈਂ ਹਜੇ ਮੈਂ ਨਾ ਫਿਰ ਮੈਂ 6 ਮੈਂਬਰੀ ਕਮੇਟੀ ਤੋਂ ਬਾਗੀ ਨਾ ਹੋ ਸਕਦਾ। 6 ਮੈਂਬਰੀ ਕਮੇਟੀ ਨਾਲੇ ਕਹਿੰਦੇ ਏਕਤਾ ਕਰਨੀ, ਨਹੀਂ ਮੈਂ 6 ਮੈਂਬਰੀ ਕਮੇਟੀ ਕਰੂ। ਕਾਹਦੇ ਵਾਸਤੇ ਚੁਣਦੇ ਨੇ ਆਗੂ ਆਪਾਂ? ਮੇਰੀ ਗੱਲ 6 ਮੈਂਬਰੀ ਕਮੇਟੀ ਕਹਿੰਦੇ ਹਾਂ ਤੈਂ ਕਿਉਂ ਕਰਿਆ? ਤੈਨੂੰ ਤਾਂ ਸਾਡੇ ਮੋਰਚੇ ਪਤਾ ਵੀ ਫਿਰ ਸਜ਼ਾ ਵੀ ਮਿਲਦੀ ਹੈ ਬੰਦੇ ਨੂੰ ਜੇ ਕੋਈ ਗਲਤ ਕੰਮ ਕਰ ਜੇ। ਉਹ ਤੂੰ 6 ਮੈਂਬਰੀ ਕਮੇਟੀ ਕਿਉਂ ਬਣਾਈ? ਤੂੰ ਆਪ ਸਿੱਧੀ ਗੱਲ ਲੱਗਿਆ ਕਰਨ। 6 ਮੈਂਬਰੀ ਫੋਨ ਕਰੇ, 6 ਮੈਂਬਰੀ ਉਹਦੇ ਕੋਲੇ ਜਾਵੇ, ਡੱਲਿਆ ਦੀ ਕਮੇਟੀ ਫੋਨ ਕਰੇ ਉਹਨਾਂ ਦੇ ਕੋਲੇ ਜਾਵੇ। ਮੈਂ ਸਿੱਧਾ ਨਹੀਂ ਕਰਦਾ। ਲੋਕ ਵੱਡੇ ਜਾਂ ਕਮੇਟੀ? ਲੋਕ ਵੱਡੇ। ਲੋਕ ਤਾਂ ਚਾਹੁੰਦੇ ਨੇ ਵੀ ਰੁਲਦੂ ਸਿੰਘ ਮਾਨਸਾ ਵੀ ਧਰਨੇ ਦੇ ਵਿੱਚ ਆਵੇ। ਆਹੋ ਠੀਕ ਹੈ, ਚੰਗੀ ਗੱਲ ਹੈ। ਜਿਹੜਾ ਦਿਲੋਂ ਬੰਦਾ ਕੋਈ ਗੱਲ ਇਹ ਕਹਿੰਦਾ ਵੀ ਆਉਣਾ ਚਾਹੀਦਾ, ਅੱਛੀ ਬਾਤ ਹੈ। ਪਰ ਇੱਕ ਪਾਸੇ ਤਾਂ ਸਾਨੂੰ ਕਹਿੰਦੇ ਨੇ ਇਹ ਕਮਜ਼ੋਰ ਨੇ, ਇਹ ਲੜ ਨਹੀਂ ਸਕਦੇ, ਉਹੀ ਮਤਲਬ ਆਪਦੀਆਂ ਇੰਟਰਵਿਊਆਂ ਪਾਉਂਦੇ ਨੇ, ਉਹ ਨਕੰਮੇ ਨੇ, ਉਹ ਡਰਦੇ ਨੇ। ਇੱਕ ਪਾਸੇ ਕਹਿੰਦੇ ਤੁਸੀਂ ਜਾਂਦੇ ਕਿਉਂ ਨਹੀਂ? ਹੁਣ ਜਦੋਂ ਅਸੀਂ ਡਰਦੇ ਹਾਂ, ਅਸੀਂ ਨਕੰਮੇ ਹਾਂ, ਫਿਰ ਸਾਨੂੰ ਉੱਥੇ ਜਾਣ ਬਾਰੇ ਕਹਿਣ ਦੀ ਕੀ ਲੋੜ ਹੈ? ਨਾ ਜ਼ਿੰਦਗੀ ਵੀ ਡਰੀ। ਉਹ ਤਾਂ ਲੋਕ ਕਹਿੰਦੇ ਨੇ ਨਾ, ਜਿਹੜੇ ਅੰਦੋਲਨ ਨੂੰ ਖਰਾਬ ਕਰਨਾ ਚਾਹੁੰਦੇ ਨੇ, ਉਹ ਸਾਰੇ ਲੋਕ ਨਹੀਂ, ਜਿਹੜੇ ਸ਼ਰਾਰਤੀ ਖਰਾਬ। ਧੰਨ ਹੈ ਵੀ ਜਿਹੜੀ ਲੀਡਰਸ਼ਿਪ ਉਹ ਉੱਥੋਂ ਕੱਢ ਲਈ। ਕਰੋ ਸਵਾਲ ਕੀ ਹੋ ਜਾਂਦਾ ਫਿਰ? ਹੈ ਕਰੋ ਸਵਾਲ ਕੀ ਹੋ ਜਾਂਦਾ ਫਿਰ? ਕਿਵੇਂ ਤੁਸੀਂ ਕਹਿੰਦੇ ਹੋ ਧੰਨ ਨਾਲ ਲੀਡਰਸ਼ਿਪ ਉੱਥੋਂ ਕੱਢ ਲਈ? ਹਾਂ ਸਭ ਦੇ ਸਿਆਣਪ ਨਾਲ ਨੁਕਸਾਨ ਫਾਇਦਾ ਵੱਧ ਕਰਿਆ, ਨੁਕਸਾਨ ਘੱਟ ਹੋਣ ਦਿੱਤਾ। 700 ਬੰਦਾ ਉੱਥੇ ਅੰਦੋਲਨ ਦੀ ਭੇਟ ਚੜ ਗਿਆ। ਚਲੋ
ਉਹ ਮੇਰਾ ਖਿਆਲ ਹੈ ਉਹ 2 3 4 ਉਹ ਪਿੰਡ ਦੀ, 4 ਉਹ ਪਿੰਡ ਦੀ। ਉੱਥੇ 4 ਪਿੰਡਾਂ ਦਾ 12 ਮਹੀਨੇ 13 ਦਿਨਾਂ 'ਚ 750 ਬੁੱਢੇ, ਨੌਜਵਾਨ, ਇਸਤਰੀਆਂ, ਕੋਈ ਛੋਟੀ ਉਮਰ ਦਾ ਸ਼ਹੀਦ ਹੋ ਗਏ। ਮਿਲੇ ਉਹਨਾਂ ਮੇਰੀ ਗੱਲ ਸੁਣ ਲੈ, ਜਿਹੜੀ ਮੈਂ ਤੈਨੂੰ ਸਵਾਲ ਦਾ ਜਵਾਬ ਤੇ ਢਿੱਲੋਂ ਸਾਹਿਬ, 4 ਪਿੰਡਾਂ 'ਚ 12 ਮਹੀਨੇ ਮਿਲ ਕੇ ਮੌਤਾਂ ਗਿਣਨੀ ਕਿੰਨੀਆਂ ਹੋਣਗੀਆਂ ਪਿੰਡ 'ਚ? ਮਿਲੇ ਉਹਨਾਂ ਖੜੀ ਮੇਰੀ ਜਿਹੜੀ ਗੱਲ ਮੈਂ ਇਹੀ ਪੁੱਛ ਰਿਹਾ ਵੀ ਉਹਨਾਂ ਪਰਿਵਾਰਾਂ ਨੂੰ ਮਿਲੇ ਹੋ ਬਾਅਦ ਚੋਂ? ਅੰਦੋਲਨ ਨੂੰ 2.5 ਸਾਲ ਨਹੀਂ, ਉਹ ਸਾਰਾ ਨਹੀਂ ਮਿਲ ਜਾ। ਜਿਵੇਂ ਕੋਈ ਮੇਰੀ ਜਥੇਬੰਦੀ ਦੇ ਜਿੰਨੇ ਹੈਗੇ ਨੇ ਉਹਨਾਂ ਨੂੰ ਮੈਂ ਮਿਲਦਾ, ਜਿਹੜੀ ਜਥੇਬੰਦੀ ਜੁੜੇ ਨੇ, ਜਿਹੜੇ ਨਹੀਂ ਨਾਲ ਜੁੜੇ ਤਾਂ ਜਿਹੜੇ ਲਵੇ ਹੁੰਦੇ ਉਹ ਜਾ ਕੇ ਉਹਨਾਂ ਨੂੰ ਮਿਲਦੇ। ਮੇਰਾ ਖਿਆਲ ਉਹ ਪਿੰਡਾਂ 'ਚ ਕਿਹੜਾ ਉਦੋਂ ਮੌਤਾਂ ਨਹੀਂ ਹੋਈਆਂ 4 ਪਿੰਡਾਂ 'ਚ। ਮੇਰਾ ਕਹਾ ਉਦੋਂ ਉੱਥੇ ਤਾਂ 7 ਪਿੰਡਾਂ 'ਚ ਉਦੋਂ 14 ਹੋ ਗਈਆਂ। ਇਹ ਮੌਤ ਤਾਂ ਆਉਣੀ ਹੀ ਆਉਣੀ ਹੈ, ਚਾਹੇ ਅਸੀਂ ਲੜਾਈ ਜਾਂ ਚਾਹੇ ਕਾਸੇ 'ਚ। ਜ਼ਿਆਦਾ ਨੁਕਸਾਨ ਕਦੋਂ ਹੁੰਦਾ ਹੈਗਾ ਵੀ ਕੋਈ ਅਸੀਂ ਲੜਾਈ ਜ਼ਿਆਦਾ ਤਿੱਖੀ ਕਰ ਬੈਠੇ, ਜਿਵੇਂ ਸਾਡਾ ਹੁਣ ਇੱਕ ਨੌਜਵਾਨ ਸ਼ਹੀਦ ਹੋਇਆ, ਠੀਕ ਹੈ ਨਾ ਗੱਲ, ਵੀ ਉਦੋਂ ਸਾਨੂੰ ਬਚ ਕੇ ਚੱਲਣ ਦੀ ਲੋੜ ਹੈ, ਉਹਨੂੰ ਬਚਾ ਕੇ ਰੱਖਣ ਦੀ। 26 ਜਨਵਰੀ ਨੂੰ ਵੀ ਹੋਇਆ ਸੀ ਨਵਰੀਤ ਸ਼ਹੀਦ। ਹਾਂ, ਉਹ ਵੀ ਗੋਲੀ ਲੱਗੀ ਸੀ। ਮਤਲਬ ਜਿਹੜੇ ਨੇ ਉਦੋਂ ਸ਼ਰਾਰਤ ਕੀਤੀ, ਰੌਲਾ ਪਾਇਆ। ਸ਼ਰਾਰਤ ਦਾ ਕਿਸਾਨ ਆਗੂ ਹੀ ਕਰਦੇ ਨੇ, ਸਟੇਜਾਂ ਦੇ ਉੱਪਰੋਂ ਭਾਸ਼ਣ ਦਿੰਦੇ ਰਹੇ ਕਿਸਾਨ। ਅੱਜ ਵੀ ਉਹ ਭਾਸ਼ਣ ਉਵੇਂ ਜ਼ਿਕਰੀ ਪਏ ਨੇ ਕਿ ਅਸੀਂ ਹਿੱਕ ਤੇ ਨੱਚਣਾ ਚੜ ਕੇ, ਅਸੀਂ ਦੱਸਣਾ ਦਿੱਲੀ ਨੂੰ ਵੀ ਅਸੀਂ ਪੰਜਾਬ ਤੋਂ ਆਏ ਆ। ਇੱਕ ਟਰੈਕਟਰ ਦੇ ਮਗਰ 2-2 ਟਰੈਕਟਰ ਪਾ ਕੇ ਲਾਓ, ਕਿਹਾ ਨਹੀਂ ਇਹ? ਬਿਲਕੁਲ ਲਈ 2 ਲਗਾਈ ਤੀ, ਇੱਕ ਚ ਲੱਕੜ ਤੰਬੜਤੀ, ਰਾਸਣ ਤੀ 5 ਮਹੀਨੇ। ਨਹੀਂ, ਉਸ ਤੋਂ ਬਾਅਦ ਜੋ ਕਿਹਾ ਵੀ 26 ਵੀ ਜਿਵੇਂ ਤੁਸੀਂ ਪਹਿਲਾਂ ਆਏ ਸੀ ਇੱਕ ਟਰੈਕਟਰ ਮਗਰ 2 ਟਰਾਲੀਆਂ ਪਾ ਕੇ ਉਵੇਂ ਟਰੈਕਟਰ ਲੈ ਕੇ ਆਓ। ਅਸੀਂ ਕੁਛ ਕਹਿਤਾ ਸਟੇਜਾਂ ਤੋਂ, ਜਦੋਂ ਅਸੀਂ ਰੋਕਤਾ ਤੇ ਰੁਕ ਜਾਣਾ ਸੀ ਵੀ ਜਾਣਾ ਨਹੀਂ, ਵੀ ਅਸੀਂ ਤਾਂ ਚਲ ਕੁਛ ਵੀ ਕਹਿਤਾ, ਲੀਡਰ ਐਲਾਨ ਕਰਤਾ ਯਾਰ, ਮੁੱਕ ਗਿਆ ਫੈਸਲਾ। ਮੈਂ ਕਹਿੰਦਾ ਡੱਲੇਵਾਲ ਸਾਹਿਬ ਗਏ, ਡੱਲੇਵਾਲ ਸਾਹਿਬ ਸਾਰਾ ਜ਼ੋਰ ਲਾ ਰਹੇ ਵੀ ਮੇਰੀ ਸਹੁੰ ਖਾਓ, ਗਾਹਾਂ ਨਹੀਂ ਜਾਣਾ। ਸਿਆਣਪ ਹੈ ਲੀਡਰ ਦੀ, ਮੰਨੀ। ਉਹ ਕਹਿੰਦਾ ਮੇਰੀ ਸਹੁੰ ਖਾਓ, ਗਾਹਾਂ ਨਹੀਂ ਜਾਣਾ। ਮੈਂ ਤੁਸੀਂ ਗਾਹਾਂ ਨਹੀਂ ਜਾਣਾ। ਔਰ ਫਿਰ ਤਾਂ ਮਗਰਲੇ ਪਾਸੇ ਰਹੋ ਲੀਡਰ ਦੇ। ਜੇ ਮਤਲਬ ਉਹ ਲੀਡਰ ਹਜੇ ਪਿੱਛੇ ਖੜੇ ਨੇ ਤੇ 4 ਘੰਟੇ 8 ਘੰਟੇ ਪਹਿਲਾਂ ਪਹੁੰਚ ਜਾਂਦੇ ਨੇ ਬੰਦੇ। ਮਤਲਬ ਉਹਦਾ ਕਾਰਨ ਕੀ ਹੈ? ਮੈਂ ਕਹਿੰਦਾ ਚਾਹੇ ਜਜ਼ਬਾਤ ਨੇ ਸਾਡੇ ਨੌਜਵਾਨਾਂ ਦੇ, ਪਰ ਲੀਡਰ ਦੀ ਮੰਨ ਕੇ ਤਾਂ ਜਾਣ। ਜਿਹੜੀ ਲੀਡਰ ਕੁਛ ਕਹਿੰਦਾ, ਲੀਡਰ ਕਹਿੰਦਾ ਤੁਸੀਂ ਮੇਰੀ ਸਹੁੰ ਖਾਓ, ਹੋਰ ਲੀਡਰ ਕੀ ਕਹਿ ਸਕਦਾ ਹੈਗਾ? ਪਰ ਫਿਰ ਮੋਰਚਾ ਵੇਚ ਕੇ ਆਏ ਹੋ? ਕਿਉਂ ਵੇਚ ਕੇ ਆਵਾਂ? ਮੈਂ ਤਾਂ ਮੰਗਾ ਜਿੱਤ ਕੇ। ਜਿਹੜੀਆਂ ਗੱਲਾਂ ਆਈਆਂ ਸਾਹਮਣੇ ਕਿ ਇੱਕ ਪੈਗ ਵੀ ਖੜਕਦੇ ਰਹੇ ਨੇ ਉੱਥੇ, 3000 ਕਰੋੜ ਚ ਮੋਰਚਾ ਵੀ ਵੇਚਤਾ, ਇਹ ਗੱਲ ਕਿਹਨੇ ਕਹੀ? 3000 ਕਰੋੜ ਸਾਨੂੰ ਤਾਂ ਨਹੀਂ ਪਤਾ, ਅਸੀਂ ਤਾਂ ਗੱਲਾਂ ਸੁਣਦੇ ਹਾਂ, ਸਾਨੂੰ ਤਾਂ ਨਹੀਂ ਪਤਾ ਕਿਹਨੇ ਕਹੀ। ਢਿੱਲੋਂ ਮੁਕਰਨਾ ਗੱਲ ਅੰਮ੍ਰਿਤਧਾਰੀ ਬੰਦਿਆਂ ਤੋਂ ਮੇਰਾ ਖਿਆਲ ਹੈ। ਕਿਸੇ ਤੂੰ ਨਸ਼ੇ ਦੀ ਨਹੀਂ ਲੱਗਦਾ, ਚਾਹ ਤੱਕ ਨਹੀਂ ਪੀਂਦਾ, ਮੈਨੂੰ ਇੰਨਾ ਵੀ ਪਤਾ ਹੈਗਾ, ਠੀਕ ਹੈ। ਪਰ ਕੀ ਨੇ ਕਹੀ ਤੈਨੂੰ ਕਹਿਣੀ ਬੁਆ ਪ੍ਰੈਸ ਤੇ ਮੋਰੇ ਇੱਥੇ ਗੱਲ ਹੋ ਵੀ ਕੀ ਨੇ ਕਹੀ 3000 ਕਰੋੜ? ਨਹੀਂ ਮੈਂ ਖੜ ਰਿਹਾ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਅਸੀਂ ਤਾਂ ਤੁਹਾਨੂੰ ਪੁੱਛ ਰਹੇ ਹਾਂ ਵੀ ਕੀ ਮੋਰਚਾ ਵੇਚ ਕੇ ਆਏ ਹੋ? ਅਸੀਂ ਤਾਂ ਸਵਾਲ ਕਰਿਆ, ਤੁਸੀਂ ਆਪ ਹੀ ਕਹਿ ਰਹੇ ਹੋ ਕਿ ਜਿਹੜਾ ਮਰਜ਼ੀ ਸਵਾਲ ਕਰੋ। ਮੈਂ ਕਹਿਤਾ ਵੀ ਨਹੀਂ ਅਸੀਂ ਵੇਚ ਕੇ, ਤੁਸੀਂ ਕਿਹਾ ਵੀ ਜਿਹੜੇ ਪੈਗ ਖੜਕਣ ਦੀ ਗੱਲ ਕਰਦੇ, ਜਿਹੜੀ ਪੈਗ ਦੀ, ਮੇਰੀ ਗੱਲ ਤਾਂ ਸੁਣੋ, ਜਿਹੜੀ ਪੈਗ ਦੀ ਗੱਲ ਚੱਲੀ ਤੇ ਮੈਨੂੰ ਗਾਹਾਂ ਨਹੀਂ ਖੜ ਜਾ। ਪਹਿਲਾਂ ਇਸੇ ਗੱਲ ਤੇ ਆ ਜਾ ਢਿੱਲੋਂ ਵੀ ਤੁਸੀਂ ਕਿਹਾ ਵੀ ਲੋਕ ਕਹਿੰਦੇ ਨੇ 3000 ਕਰੋੜ ਰੁਪਏ। ਨਹੀਂ, ਲੋਕ ਨਹੀਂ, ਤੁਹਾਡੇ ਆਗੂ ਹੀ ਕਹਿੰਦੇ ਨੇ। ਕਿਹੜਾ ਨਾਂ ਲਈ ਮਾੜਾ ਨਾਂ ਲੈ ਦੇ। ਨਹੀਂ, ਅਸੀਂ ਕਿਉਂ ਨਾ ਲਈਏ? ਤੁਹਾਨੂੰ ਵੀ ਤੁਹਾਨੂੰ ਪਤਾ ਨਹੀਂ ਵੀ ਕਿਹੜੇ ਆਗੂ ਨੇ। ਫਿਰ ਮੈਂ ਤਾਂ ਸਾਡੇ ਨੇ ਕਿਸੇ ਨੇ ਕਿਹਾ ਨਹੀਂ। ਮੈਂ ਫਿਰ ਜਿਹੜਾ ਪੈਗ ਦੀ ਗੱਲ ਚੱਲਦੀ ਆ ਵੀ ਪੈਗ ਖੜਕਦੇ ਰਹੇ ਨੇ, ਉਹ ਗੱਲ ਦੱਸੋ ਕਿੰਨੀ ਕੁ ਜਾਇਜ਼ ਆ? ਤੁਸੀਂ ਮਗਰਲੀ ਗੱਲ ਤੋਂ ਕੋਈ ਭੱਜ। ਮੈਂ ਤਾਂ ਤੁਸੀਂ ਦੱਸੋ ਵੀ 3000 ਕਰੋੜ ਰੁਪਇਆ ਕਿਹੜੇ ਕਿਹਨੇ ਕਿਹਾ? ਬਸ ਕਿਹੜਾ ਕਹਿੰਦੇ ਢਿੱਲੋਂ ਲੱਜਤ ਆ ਜੂ ਗੱਲ ਦੀ। ਨਹੀਂ, ਅਸੀਂ ਕਿਉਂ ਕਹੀਏ? ਅਸੀਂ ਕਿਉਂ ਕਹੀਏ? ਤੁਹਾਡੇ ਆਗੂ ਫਿਰ ਕਿਸੇ ਨੇ ਕਹੀ ਨਹੀਂ। ਤੁਸੀਂ ਕਹੀ ਨਹੀਂ ਕਿਸੇ ਨੇ ਵੀ 3000 ਕਰੋੜ ਵਾਲੀ ਗੱਲ ਨੂੰ ਛੱਡ ਕੇ ਜੇਕਰ ਤੁਸੀਂ ਗੱਲ ਕਰਦੇ ਹੋ ਜਿਹੜੀ ਪੈਗ ਵਾਲੀ ਗੱਲ ਆ, ਉਹ ਵੀ ਤਾਂ ਹੋਈ ਆ। ਨਹੀਂ, ਮੇਰੀ ਗੱਲ ਫਿਰ ਤਾਂ ਮੈਂ ਤਾਂ ਕਹਿੰਦਾ ਕਿਸੇ ਨੇ ਕਹੀ ਨਹੀਂ। ਚਿੱਠੀਆਂ ਵੀ ਵਾਇਰਲ ਹੋਈਆਂ, ਕਿਸੇ ਨੇ ਕਹੀ ਨਹੀਂ। ਮੈਂ ਤੂੰ ਜਦੋਂ ਜਾਂ ਤਾਂ ਉਹਦਾ ਨਾਂ ਲੈ ਦੇ, ਫਿਰ ਮੈਂ ਮੰਨ ਜੂ, ਠੀਕ ਹੈ ਨਾ ਗੱਲ। ਹੁਣ ਆ ਗਈ ਗਾਹਾਂ ਪੈਗ ਦੀ ਗੱਲ, ਆ ਗਈ ਸਰ। ਐਦੂ ਮੂਰਖਤਾਈ ਕੀ ਹੋਊਗੀ? ਮੰਤਰੀ ਦੀ ਘਰ ਵਾਲੀ ਮਤਲਬ ਉਹ ਕਰ ਦੂਗੀ। ਇਹ ਸਾਰੇ ਬੇਸਮਝੀ ਦੀਆਂ ਗੱਲਾਂ। ਚਿੱਠੀਆਂ ਵੀ ਵਾਇਰਲ ਹੋਈਆਂ ਨਾ, ਕੋਈ ਵਾਰ ਨਹੀਂ ਹੋਇਆ, ਕੁਛ ਨਹੀਂ ਹੋਇਆ। ਰਾਤ ਨੂੰ 12 ਵਜੇ ਮੀਟਿੰਗਾਂ ਹੁੰਦੀਆਂ ਰਹੀਆਂ। ਮੀਟਿੰਗਾਂ ਤਾਂ ਦਿਨੇ ਵੀ, ਰਾਤ ਨੂੰ ਸਾਡੀਆਂ ਆਪਦੀਆਂ ਮੀਟਿੰਗਾਂ ਹੁੰਦੀਆਂ ਦੀਆਂ, ਹੋਰ ਤਾਂ ਕਿਸੇ ਨਾਲ ਨਹੀਂ ਹੁੰਦੀਆਂ ਦੀਆਂ। ਮਤਲਬ ਆਪ ਅਸੀਂ ਕਰ ਲੈਂਦੀ, ਜਿਹੜੀਆਂ ਜਥੇਬੰਦੀ ਆਪ ਚ ਵਿਚਾਰ ਰੱਖਦੇ ਸੀ, ਰਾਤ ਨੂੰ ਵੀ ਕਰ ਲੈਂਦੇ, ਦਿਨੇ ਵੀ ਕਰ ਲੈਂਦੇ, ਉਹ ਦਿੱਕਤ ਨਹੀਂ। ਹੋਰ ਕੋਈ ਮੀਟਿੰਗਾਂ ਤਾਂ ਹੁਣ 12 ਦਿਨਾਂ ਹੋਈਆਂ ਹੀ ਹੋਈਆਂ ਨੇ। ਸ਼ਾਹ ਨਾਲ ਵੀ ਮੀਟਿੰਗ ਹੋਈ ਹੈ। ਇੱਕ ਨਾ ਤੁਸੀਂ ਮੇਰੀ ਗੱਲ ਭੱਜੋ। ਮੈਂ ਕਹਿਣਾ ਜੇ ਕਿਸੇ ਲੀਡਰ ਨੇ ਕੋਈ ਗੱਲਬਾਤ ਕਰ ਵੀ ਲਈ, ਰੂਦੂ ਨੂੰ ਭਾਵੇਂ ਨਾ ਪਤਾ ਹੋਈ ਗੱਲ ਦਾ, ਉਹ ਮਾੜੀ ਨਹੀਂ ਹੁੰਦੀ। ਉਹ ਕੋਈ ਪਾਪ ਕਰਨ ਨਹੀਂ ਗਿਆ, ਉਹ ਇੱਕ ਮੋਰਚੇ ਨੂੰ ਨਿਮੇੜਨ ਵਾਸਤੇ, ਜਿੱਤਣ ਵਾਸਤੇ ਪਾਕਿਸਤਾਨ ਦੀ ਤੇ ਭਾਰਤ ਦੀ ਜੰਗ ਲੱਗ ਗਈ।
ਪਰ ਮੀਟਿੰਗਾਂ ਤਾਂ ਫੇਰ ਵੀ ਹੁੰਦੀਆਂ। ਕੋਈ ਕਹੇ ਤੁਸੀਂ ਮੀਟਿੰਗਾਂ ਕਿਉਂ ਕਰਦੇ ਹੋ, ਜੰਗ ਲੱਗੀ ਹੈ। ਜੰਗ ਨੂੰ ਮਿਟਾਉਣ ਵਾਸਤੇ ਮੀਟਿੰਗਾਂ ਹੁੰਦੀਆਂ। ਜੇ ਕਿਸੇ ਸਾਡੇ ਲੀਡਰ ਨੇ ਕੋਈ ਮਤਲਬ ਸਵਾਲ ਤਾਂ ਇਹ ਖੜਾ ਹੁੰਦਾ ਨਾ ਵੀ ਇਸ ਅੰਦੋਲਨ ਦੇ ਵਿੱਚ ਤੁਸੀਂ ਕਿਹਾ ਕਿ ਬਹੁਤ ਫਰਕ ਆ, ਦਿਨ ਰਾਤ ਦਾ ਫਰਕ ਕਹਿ ਰਹੇ ਹੋ। ਲੜਾਈ ਤਾਂ ਉਸੇ ਐਮਐਸਪੀ ਦੀ ਲੜ ਰਹੇ ਆ ਨਾ, ਲੜਾਈ ਤਾਂ ਉਸੇ ਜਿਹੜਾ ਤੁਸੀਂ ਕਹਿ ਰਹੇ ਹੋ ਬਿਜਲੀ ਐਕਟ ਦੀ ਲੜ ਰਹੇ ਆ ਨਾ। ਤੇ ਲੋ ਮੇਰੀ ਗੱਲ ਤਾਂ ਸੁਣੋ, ਮੰਗਾ ਤੁਸੀਂ ਕਿਹੜੀ ਲੜਾਈ ਤੇ ਮਹਾਪੰਚਾਇਤ ਕਰ ਰਹੇ ਹੋ? ਚਲੋ ਦੱਸ ਦਿਓ ਤੁਸੀਂ ਕਿਹੜੀ ਲੜਾਈ ਤੇ ਮਹਾਪੰਚਾਇਤ ਕਰ ਰਹੇ ਹੋ? ਉਹੀ ਮੰਗਾ ਜਿਹੜੀ ਸਾਮੀਆਂ, ਜਿੰਨੀਆਂ ਮੰਗਾ ਡੱਲੇਵਾਲ ਸਾਹਿਬ ਲੈ ਕੇ ਗਿਆ ਉਨੀਆਂ ਮੰਗਾ ਸਾਡੇ ਕੋਲ ਨੇ, ਉਹੀ ਸਾਮੀਆਂ। ਦੋ ਫਾੜ ਨਹੀਂ ਹੋ ਰਹੇ? ਕੌਣ ਕਰਦਾ ਦਫਾੜ? ਅਸੀਂ ਤਾਂ ਹੱਥ ਬੰਨ੍ਹਣ ਨੂੰ ਤਿਆਰ ਆ ਵੀ ਯਾਰ ਏਕਤਾ ਕਰ ਲਓ, ਆ ਜਾਓ ਮਤ ਏਕਤਾ ਕਰ ਲਈਏ। ਹੁਣ ਜਿਹੜੇ ਮੰਨ ਨਹੀਂ ਰਹੇ, ਜਿਹੜੇ ਹੱਥ ਖੜੇ ਕਰਾ ਰਹੇ ਨੇ ਰਾਜਨੀਤਿਕ ਲੋਕ, ਲਿਜਾਣੇ ਕਿ ਨਹੀਂ ਲਿਜਾਣੇ ਸਮਝ ਲੈ। ਜਿਹੜੇ 3-3 ਹਜ਼ਾਰ ਕਰੋੜ ਰੁਪਏ ਦਾ ਦੋਸ਼ ਲਾਉਂਦੇ ਨੇ, ਜਿਹੜੇ ਰਾਜੇਵਾਲ ਨੂੰ ਸਟੇਜ ਤੋਂ ਕਹਿੰਦੇ ਨੇ ਵੀ ਇਹ ਤਾਂ ਗਦਾਰ ਹੈ, ਐਸੇ ਸਟੇਜ ਤੋਂ ਜਿਹੜੀ ਚੱਲ ਰਹੀ ਉੱਥੇ ਸਮਝ ਲੈ। ਇੱਕ ਨੇ ਸਟੇਜ ਤੋਂ ਸੀਨੀਅਰ ਲੀਡਰ ਲੀਡਰ ਨੇ ਬੋਲਿਆ ਟਕੈਤ ਤਾਂ ਅੰਦੋਲਨ ਨੂੰ ਵੇਚ ਦਿੰਦਾ ਹੈ। ਕਿਹੜਾ ਅੰਦੋਲਨ ਵੇਚਤਾ ਟਕੈਤ ਨੇ? ਕਿਹੜੀ ਰਾਜੇਵਾਲ ਨੇ ਗਦਾਰੀ ਕਰ ਲਈ? ਮਤਲਬ ਮੈਂ ਪੁੱਛਣਾ ਚਾਹੁੰਦਾ ਉਹਨਾਂ ਨੂੰ, ਸਾਰੀ ਜ਼ਿੰਦਗੀ ਲਾਈ ਆ ਉਹਨਾਂ ਨੇ ਮਤਲਬ ਅੰਦੋਲਨ ਦੇ ਵਿੱਚ। ਫਿਰ ਉਦੋਂ ਨੌਜਵਾਨਾਂ ਨੇ ਕਿਹੜੀ ਗਦਾਰੀ ਕਰ ਲਈ ਸੀ ਜਦੋਂ ਤੁਸੀਂ ਸਟੇਜ ਤੋਂ ਕਿਹਾ? ਨੌਜਵਾਨਾਂ ਨਹੀਂ ਕਿਹਾ, 3-4 ਬੰਦਿਆਂ ਨੂੰ ਕਿਹਾ, 3-4 ਬੰਦਿਆਂ ਨੂੰ ਕਿਹਾ। 27 ਜਨਵਰੀ 2021 ਨਹੀਂ ਖੜੇ ਢਿੱਲੋਂ ਸਾਹਿਬ, ਕਿਹੜੇ ਬੰਦਿਆਂ ਨੂੰ ਕਿਹਾ? ਗੱਲ ਮੇਰੇ ਕਿਉਂ ਨਾ ਮੈਂ ਨਾ ਦੁਬਾਰੇ ਬਦਲ ਕੇ ਮੈਂ ਕਿਉਂ ਛੇੜਾਂ? ਅਸੀਂ ਕੁਝ ਬੰਦਿਆਂ ਨੂੰ ਕਿਹਾ, ਗਿਣਤੀ ਦੇ ਬੰਦਿਆਂ ਨੂੰ ਜਿਹੜਿਆਂ ਨੇ ਗਵਾਹੀ ਕਰੀ, ਉਦੋਂ ਦੂਜੇ ਨੂੰ ਕਿਸੇ ਨੂੰ ਕੋਈ। ਉਹਨਾਂ ਨੇ ਗਦਾਰੀ ਕਿਹੜੀ ਕਰੀ ਸੀ? ਚਲੋ ਮੈਂ ਬਸ ਜਿਹੜੀ ਮੈਂ ਗੱਲ ਜਨਵਰੀ 2021 ਦੀ ਗੱਲ ਯਾਦ ਆ? ਹਾਂ, ਜਦੋਂ ਪੰਨੂ ਪੰਧੇਰ ਦੀ ਸਟੇਜ ਤੇ ਗੋਲੇ ਸੁੱਟੇ ਜਾ ਰਹੇ ਸੀ, ਬੀਬੀਆਂ ਨੂੰ ਚੁੱਕਿਆ ਜਾ ਰਿਹਾ ਸੀ, ਰਣਜੀਤ ਸਿੰਘ ਦੇ ਕੇਸ ਖਿੱਚੇ ਜਾ ਰਹੇ ਸੀ, ਯਾਦ ਆ ਉਹ ਸਾਰਾ? ਯਾਦ ਆ। ਉਦੋਂ ਕਿਉਂ ਨਹੀਂ ਏਕਤਾ ਦੀ ਗੱਲ ਹੋਈ? 20 ਦਿਨ ਮਗਰੋਂ ਜਾਂਦਾ ਪੰਧੇਰ ਸਾਥੋਂ, ਸਾਨੂੰ ਤਾਂ ਉੱਥੇ ਰੋਕ ਲਿਆ। ਢਿੱਲੋਂ ਸਾਹਿਬ ਆਪ ਹੀ ਜਵਾਬ ਦੇ ਪੰਧੇਰ ਨੂੰ ਸਾਥੋਂ ਮੂਹਰੇ ਕਿਵੇਂ ਬਹਾਤਾ ਜਾ? ਗਾਹਾਂ ਗੱਲ ਤਾਂ ਫੇਰ ਕਰ ਲਾਂਗੇ ਆਪਾਂ। ਬਸ ਜਿਵੇਂ ਗਰਾਹਾਂ ਮਗਰ ਰੋਕਿਆ ਸੀ, ਪੰਧੇਰ ਨੂੰ ਸਾਡੇ ਮਗਰਲੇ ਪਾਸੇ ਕਿਉਂ ਨਾ ਰੋਕਿਆ? ਪ੍ਰਸ਼ਾਸਨ ਨੇ, ਸਰਕਾਰ ਨੇ, ਕਿੱਥੇ ਗੜਬੜਾ? ਤੁਸੀਂ ਕੀ ਮੰਨਦੇ? ਮੈਂ ਕਾਨੂੰਨ ਕੁਛ ਕਹਿਣ ਦੀ ਲੋੜ ਨਹੀਂ। ਇਸੇ ਕਰਕੇ ਤੁਹਾਡੇ ਕੋਲ ਆਏ ਨਾ ਇਹ ਗੱਲਾਂ ਦੇ ਜਵਾਬ। ਤੁਸੀਂ ਕੀ ਮੰਨਦੇ ਹੋ? ਮੈਂ ਤੁਹਾਨੂੰ ਪੁੱਛਣਾ ਚਾਹਣਾ, ਗਰਾਹਾਂ ਨੂੰ ਐਡੀ ਵੱਡੀ ਜਥੇਬੰਦੀ ਗਰਾਹਾਂ ਨੂੰ ਮਗਰ ਰੋਕ ਲਿਆ, ਸਾਡੀ ਸਟੇਜ ਤੇ ਕਰਾਉਣ ਨਹੀਂ ਦਿੱਤਾ। ਠੀਕ ਹੈ ਨਾ ਗੱਲ? ਰੋਕਿਆ ਕਿਹਨੇ ਆ? ਪ੍ਰਸ਼ਾਸਨ ਨੇ ਵੀ ਇਦੋਂ ਗਾਹਾਂ ਚੱਲ ਉਹਨਾਂ ਨੇ ਸਿਆਣ ਸੋਚ ਹੀ ਬੁੱਝ ਲਿਆ ਵੀ ਅਸੀਂ ਗਾਹਾਂ ਜਾਣਾ ਨਹੀਂ, ਮਗਰ ਬਹਿ ਗਏ ਸਾਥੋਂ। ਠੀਕ ਹੈ, ਇਹ ਸਾਥੋਂ ਮਗਰਲੇ ਪਾਸੇ ਕਿਉਂ ਨਾ ਬੈਠਾ ਗਾਹਾਂ? ਕਿਉਂਕਿ ਕਾਰਨ ਕੀ ਹੈ? ਇਸੇ ਕਰਕੇ ਤੁਹਾਡੇ ਕੋਲ ਆਏ ਅੱਜ ਵੀ ਤੁਸੀਂ ਜਵਾਬ ਇਹ ਤਾਂ ਫਿਰ ਪੰਧੇਰ ਹੀ ਦੱਸ ਸਕਦਾ ਵੀ ਉਹ ਕਿਉਂ ਗਾਹਾਂ ਕਿਵੇਂ ਵਗ ਗਿਆ। ਹੁਣ ਜਦੋਂ ਮੱਚਦੀ ਅੱਗ 'ਚ ਅਸੀਂ ਜਾਵਾਂਗੇ ਗਾਹਾਂ ਟੱਪ ਕੇ ਇੱਕ ਵੱਡੀ ਸਟੇਜ ਤੋਂ, ਫਿਰ ਤਾਂ ਹਮਲਾ ਵੀ ਹੋ ਸਕਦਾ ਹੈ। ਉਹਦੀ ਮਦਦ ਕਰਨਾ ਤਾਂ ਉਹ ਲਿਜਾਣ ਵਾਲੇ ਤੁਹਾਡਾ ਧਰਮ ਨਹੀਂ ਸੀ ਉਹਦੀ ਮਦਦ ਕਰਨਾ। ਕਰੀਏ ਬਾਕੀ ਬਸ ਥੋੜਾ ਜਿਹਾ ਇੱਕ ਬਚਤ ਰੱਖੀ ਸੀ ਵੀ ਉਹ 5-4 ਹਜ਼ਾਰ ਬੰਦਾ ਉਹ ਆ ਗਿਆ ਉਧਰੋਂ, 5000 ਸਾਡਾ ਮੁੰਡਾ ਵਗ ਜੇ, ਵੱਡਾ ਜਾਨੀ ਨੁਕਸਾਨ ਹੋ ਜੇ, ਵੀ ਤਰੀਕੇ ਨਾਲ ਰੋਕਿਆ ਜਾਵੇ ਉਹਨਾਂ ਨੂੰ। ਆਪ 'ਚ ਉਹ ਤਾਂ ਚਾਹੁੰਦੇ ਸੀ ਵੀ ਲੜਾਈ ਹੋ ਜੇ, ਸਾਡੇ RRS ਦੇ 5-7 ਬੰਦੇ ਮਾਰ ਦੇਣ, ਪੁਲਿਸ ਦੇ ਮਾਰ ਦੇਣ, ਉਦੋਂ ਬਾਅਦ ਅਸੀਂ ਮੋਰਚਾ ਚੁਕਾ ਦਈਏ। ਉਹੀ ਤਾਂ ਕਰਾਉਣਾ ਚਾਹੁੰਦੇ ਸੀਗੇ, ਉਹਨੂੰ ਅਸੀਂ ਰੋਕ ਲਿਆ। ਸਾਡੇ ਜਿਹੜੇ ਨੌਜਵਾਨ ਖੜ ਜਾਓ ਵੀ ਸਿਆਣੇ ਬੰਦੇ ਜਾਣਗੇ, ਜਾ ਕੇ ਗੱਲ ਕਰਨਗੇ, ਤੁਸੀਂ ਨਹੀਂ ਜਾਣਾ ਕਿਸੇ ਨੇ। ਰੋਕਿਆ ਉਹਨੂੰ। ਜੇ ਕਿਤੇ ਅਸੀਂ ਉੱਥੇ ਸਟੇਜ ਤੇ ਖੁੱਲ੍ਹ ਦੇ ਦਿੰਦੇ, ਉੱਥੇ ਵੱਡਾ ਦਿਖਾਂਤ ਹੋ ਜਾਂਦਾ, ਮਤਲਬ ਸਾਰਾ ਅੰਦੋਲਨ ਉਹਦੀ ਪੱਟਿਆ ਜਾਂਦਾ। ਉਹ ਉਦੋਂ ਤਾਂ ਨਹੀਂ ਹੋਇਆ, ਜਾਂ ਇਹ ਮਗਰੋਂ ਹੋਇਆ ਸੀ ਨਾ। ਇਹ ਤਾਂ ਜਿਹੜਾ ਹਮਲਾ ਤਾਂ ਹਮ ਬਾਅਦ 'ਚ ਹੋਇਆ ਸੀਗਾ। ਜਿਹੜਾ 26 ਨੂੰ ਮਤਲਬ ਹੋਇਆ, ਉਹ ਕੁਛ ਸ਼ਰਾਰਤੀ ਅਨਸਰ ਲੱਗੇ ਹੋਏ ਤੇ ਮੂਹਰੇ ਉਹਨਾਂ ਨੇ ਕਰਾਤਾ। ਸ਼ਰਾਰਤੀ ਅਨਸਰ ਕਿਵੇਂ ਮੂਹਰੇ ਲੱਗ ਗਏ? ਉਹ ਤਾਂ ਕਹਿੰਦੇ ਨੇ ਵੀ ਸਾਡੇ ਆਗੂ ਸਰਕਾਰ ਸਾਰਾ ਕੁਝ ਫਿੱਟ ਕਰ ਦਿੰਦੀ ਆ, ਵੱਡੀਆਂ ਗੱਲਾਂ ਫਿੱਟ ਕਰ ਦਿੰਦੀ ਆ ਸਰਕਾਰ। ਉਹ ਫੌਜਾਂ ਦੇ ਵਿੱਚ ਬੰਦੇ ਭਰਤੀ ਕਰ ਦਿੰਦੀ ਆ, ਬੱਚਾ ਲਾਉਂਦੀ ਆ। ਜਨਰਲ ਉਸੇ ਸਟੇਟਮੈਂਟ ਤੇ ਜੋ ਪਹਿਲਾਂ ਸੀ। ਕਿਵੇਂ? ਅੱਜ ਵੀ ਉਸੇ ਸਟੇਟਮੈਂਟ ਤੇ ਜੋ ਪਹਿਲਾਂ ਸੀ 2.5 ਸਾਲ। 2.5 ਸਾਲ ਕੀ ਮਤਲਬ ਮੈਂ ਤੁਹਾਨੂੰ ਕਹੀ ਤੀ ਗੱਲ। ਰਹਿੰਦੀ ਦੁਨੀਆ ਤੱਕ ਕੀ ਇਸੇ ਸਟੇਟਮੈਂਟ ਤੇ ਰਹੋਗੇ ਜਿੰਨਾ ਚਿਰ ਜਾਵਾਂਗੇ। ਅੱਜ ਵੀ ਦੀਪ ਸਿੱਧੂ ਕੁਛ ਨਹੀਂ ਤੁਹਾਡੇ ਲਈ? ਮੈਂ ਕਿਉਂ ਨਾ ਲਵਾਂ ਕਿਸੇ ਦਾ ਮਤਲਬ, ਮੈਂ ਕਿਉਂ ਕਹੂੰਗਾ ਮਤਲਬ। ਇੱਥੇ ਮੇਰੇ ਸਵਾਲ ਕਰਤਾ ਚੰਡੀਗੜ੍ਹ ਪੱਤਰਕਾਰ ਨੇ, ਕਹਿੰਦੇ ਪ੍ਰਧਾਨ ਜੀ ਨੌਜਵਾਨ ਨਹੀਂ ਆਏ। ਮੈਂ ਕਿਹਾ ਨੌਜਵਾਨ ਤਾਂ ਆਏ ਨੇ, ਸ਼ਰਾਰਤੀ ਨਹੀਂ ਆਏ। ਨੌਜਵਾਨ ਤਾਂ ਆਏ ਨੇ। ਸ਼ਰਾਰਤੀ ਕਿਹਨੂੰ ਕਹਿੰਦੇ ਹੋ ਯਾਰ? ਮਤਲਬ ਤੂੰ ਨਹੀਂ ਮੈਨੂੰ 3000 ਦਾ ਜਵਾਬ ਦਿੱਤਾ, ਸਵਾਲ ਤਾਂ ਮੈਂ ਕਿਉਂ ਦੂੰ? ਤੂੰ ਆ ਕੇ 9 ਲੈ ਦੂੰ, ਤੂੰ 3000 ਦਾ 9 ਲੈ ਦੇ, ਮੈਂ ਲੈ ਦੂੰਗਾ। ਲੈ ਜੂ ਸੱਚੀ ਲੈ, ਕੁਛ ਹੋ ਜੇ ਵੀ ਇਹ ਬੰਦੇ ਨੇ ਕਿਹਾ, ਕਹਿ ਦੇ ਵੀ ਇਹ ਬੰਦੇ ਨੇ ਕਿਹਾ 3000, ਮੈਂ ਨਾ ਲਾਉਂਦੀ ਫਿਰ ਸਾਰਿਆਂ ਦਾ ਜਿਹੜੇ ਪਹਿਲਾਂ ਲਏ ਨੇ। ਹਾਂ ਕਰ ਲੈ, ਦੇਖ
ਨਹੀਂ 3000 ਵਾਲਾ ਤਾਂ ਤੁਹਾਡਾ ਬੰਦਾ ਹੀ ਆ ਨਹੀਂ ਨਾ। ਫਿਰ ਤੂੰ ਅਸੀਂ ਕਿਉਂ ਦੇਖੋ ਫਿਰ ਮੈਂ ਕਿਉਂ ਨਾ ਲਊਂਗਾ? ਮੈਂ ਸ਼ਰਾਰਤੀ ਕਹਤਾ ਉਹਨਾਂ ਨੂੰ ਜਿਹੜੇ ਗੜਬੜ ਕਰੀਏ, ਮੈਂ ਨਾ ਕਿਉਂ ਲਊਂਗਾ? ਜਿਨ੍ਹਾਂ ਨੇ 26 ਜਨਵਰੀ ਨੂੰ ਕਰੀ ਹੈ। ਹਾਂ ਜਿਹੜੇ 26 ਨੇ ਕਰੀ, ਬਸ ਉਨੀ ਗੱਲ ਮੈਂ ਕਹੀ ਤੀ। ਮੈਨੂੰ ਮੈਂ ਕਿਉਂ ਨਾ ਲਊ? ਨਾ ਪਹਿਲਾਂ ਲੈਣਾ ਹੋਣਾ ਜੀ ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਇਹ ਗੱਲਬਾਤ ਸੀ ਉਹ ਰੁਲਦੂ ਸਿੰਘ ਮਾਨਸਾ ਦੇ ਨਾਲ ਕਰ ਰਹੇ ਸੀ। ਤਾਂ ਇਹ ਗੱਲਬਾਤ ਕਿਸਾਨ ਅੰਦੋਲਨ ਨੂੰ ਲੈ ਕੇ ਹੋਈ ਆ। ਬੇਸ਼ੱਕ ਉਹ 2020 ਦਾ ਕਿਸਾਨ ਅੰਦੋਲਨ ਹੋਵੇ ਤੇ ਬੇਸ਼ੱਕ ਉਹ 2024 ਦਾ ਕਿਸਾਨ ਅੰਦੋਲਨ ਹੋਵੇ, ਪਰ ਅੰਦੋਲਨ ਦੇ ਵਿੱਚੋਂ ਨਿਕਲਿਆ ਕੀ ਕੁਝ ਆ ਉਹ ਤਾਂ ਵਕਤ ਦੱਸੇਗਾ ਜਾਂ ਤੁਹਾਡੇ ਕਮੈਂਟ ਦੱਸਣਗੇ ਕਿ ਰੁਲਦੂ ਸਿੰਘ ਮਾਨਸਾ ਦੇ ਨਾਲ ਜੋ ਗੱਲਾਂ ਹੋਈਆਂ ਨੇ ਉਹ ਕਿੰਨੀਆਂ ਕੁ ਸਹੀ ਹੋਈਆਂ ਨੇ ਤੇ ਕਿੰਨੀਆਂ ਕੁ ਗਲਤ ਹੋਈਆਂ ਨੇ। ਤਾਂ ਸੋ ਮੈਂ ਤੁਹਾਡੇ ਰੂਬਰੂ ਇਹ ਇੱਕ ਮੁਲਾਕਾਤ ਲੈ ਕੇ ਹੋਇਆ ਸੀ, ਤਾਂ ਇਸ ਤੋਂ ਬਾਅਦ ਲਗਾਤਾਰ ਜਿਹੜੀਆਂ ਮੁਲਾਕਾਤਾਂ ਨੇ ਉਹ ਲੈ ਕੇ ਹਾਜ਼ਰ ਹੁੰਦਾ ਰਹਾਂਗਾ। ਰੁਲਦੂ ਸਿੰਘ ਜੀ ਕੁਛ ਹੋਰ ਤਾਂ ਨਹੀਂ ਕਹਿਣਾ? ਖਾਲਸਾ ਬਹੁਤ ਕੁਝ ਕਹਿ ਲਿਆ ਜੀ। ਤਾਂ ਰੁਲਦੂ ਸਿੰਘ ਜੀ ਵੀ ਫਤਿਹ ਬੁਲਾ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਅਜਿਹੀਆਂ ਮੁਲਾਕਾਤਾਂ ਹੁੰਦੀਆਂ ਰਹਿਣੀਆਂ ਨੇ। ਸ਼ੁਰੂਆਤ ਇੱਥੋਂ ਕਰ ਲਈਏ ਕਿ ਪਹਿਲਾਂ ਵਾਲੇ ਅੰਦੋਲਨ ਤੇ ਹੁਣ ਵਾਲੇ ਅੰਦੋਲਨ ਦੇ ਵਿੱਚ ਫਰਕ ਕਿੰਨਾ ਕੁ ਮੰਨਦੇ ਹੋ? ਹੁਣ ਕਿੱਥੇ 32 ਕਿੱਥੇ 4। ਫਿਰ ਇਹਨਾਂ ਨੇ ਬਿਆਨ ਦਿੱਤਾ ਵੱਡੀ ਪੱਧਰ ਵੀ 17 ਜਥੇਬੰਦੀਆਂ, 17 ਪੰਜਾਬ 'ਚ ਨਹੀਂ ਹੈਗੀਆਂ। ਕਿੱਥੇ 17 ਕਿੱਥੇ 400। ਇਹ 3-4 ਗੱਲਾਂ ਦਾ ਫਰਕ ਹੈ। ਪਰ ਇਕੱਠ ਤਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਲੱਗ ਰਿਹਾ ਉੱਥੇ। ਐਤਕੀ ਇਕੱਠ ਮੇਰੇ ਹਿਸਾਬ ਤੋਂ ਉਹ ਵੱਧ ਤੋਂ ਵੱਧ 15,000, ਘੱਟ ਤੋਂ ਘੱਟ 10,000। ਇਦੋਂ ਵੱਧ ਇਸ ਵਾਰ ਕਿਉਂ ਇੰਨੇ ਭੁਲੇਖੇ ਪੈ ਰਹੇ ਨੇ ਕਿ ਅਸੀਂ ਸਾਡੇ ਤੋਂ ਬਿਨਾਂ ਅੰਦੋਲਨ ਹੀ ਨਹੀਂ ਜਿੱਤਿਆ ਜਾਣਾ, ਸਾਡੇ ਤੋਂ ਬਿਨਾਂ ਦਿੱਲੀ ਨਹੀਂ ਪਹੁੰਚ ਸਕੇ, ਜਾਂ ਸਾਡੇ ਤੋਂ ਬਿਨਾਂ ਸਰਕਾਰ ਦੇ ਨਾਲ ਪੰਗੇ ਹੀ ਨਹੀਂ ਲਿਆ ਗਿਆ? ਕਿਸਾਨ ਦੇ ਉੱਪਰ ਬੁਲਟ ਦਾਗੀਆਂ ਜਾ ਰਹੀਆਂ ਨੇ। ਇੱਕ ਸਵਾਲ ਜਿਹੜਾ ਕਿ ਕਾਫੀ ਵਾਇਰਲ ਹੋ ਰਿਹਾ, ਇੱਕ ਕੁੜੀ ਨੇ ਪੁੱਛਿਆ ਸੀਗਾ ਸਵਾਲ, ਉਹ ਕਹਿੰਦੀ ਕਿ ਕੀ ਕਿਸਾਨ ਆਗੂਆਂ ਦੀ ਇਸ ਵਾਰ ਹੈਂਕੜਬਾਜ਼ੀ ਸਮਝੀਏ? ਹੈਂਕੜਬਾਜ਼ੀ ਕਿਸੇ 'ਚ ਨਹੀਂ। ਮੇਰੀ ਗੱਲ ਸੁਣੋ, ਇੱਕ ਫੋਰਨ ਤਾਂ ਪਹਿਲੇ ਸਾਡੇ ਚੱਲਦਾ। ਕੀ ਮੰਨਦੇ ਹੋ ਵੀ ਤੁਸੀਂ ਉਹ ਅੰਦੋਲਨ ਜਿੱਤ ਲਿਆ ਸੀ? ਹਾਂ ਬਿਲਕੁਲ। ਮੈਂ ਅੱਜ ਵੀ ਐਮਐਸਪੀ ਦੀ ਲੜਾਈ ਨਹੀਂ ਢਿੱਲੋਂ ਸਾਹਿਬ ਬੈਠੇ ਹੋਏ, ਮੈਨੂੰ ਜਵਾਬ ਦੇ ਦੇਣ ਦੇ। ਬਿਜਲੀ ਐਕਟ ਤਾਂ ਫਿਰ ਵੀ ਲਾਗੂ ਨਹੀਂ, ਬਿਲਕੁਲ ਨਹੀਂ। ਉਹਨਾਂ ਨੇ ਮੰਨ ਲਿਆ ਵੀ ਅਸੀਂ ਮਤਲਬ ਇਹਨੂੰ ਖਤਮ ਕਰ ਦਾਂਗੇ। ਮੇਰੀ ਗੱਲ ਸੁਣੋ, ਤਿੰਨੇ ਕਾਲੇ ਕਾਨੂੰਨ ਛੋਟੇ ਖਤਮ ਕਰੇ, ਉਹ ਮੰਗਾਂ ਤਾਂ ਉੱਥੇ ਜਾ ਕੇ ਜੁੜੀਆਂ। ਫਿਰ ਦੋਸ਼ੀ ਕੌਣ ਹੈ ਇਸ ਗੱਲ ਦਾ ਵੀ ਜਿਹੜਾ ਏਕਤਾ ਨਹੀਂ ਹੋਣ ਦਿੰਦਾ? ਅਸੀਂ ਤਾਂ ਤਿਆਰ ਸੀ। ਜਦੋਂ ਪਹਿਲਾਂ ਵਾਲਾ ਅੰਦੋਲਨ ਲੜਿਆ ਉਦੋਂ ਤੁਸੀਂ ਕਿਹਾ ਕਿ ਰਾਜਨੀਤਿਕ ਬੰਦਾ ਇੱਥੇ ਨਹੀਂ ਆਊਗਾ। ਬਿਲਕੁਲ। ਰਵਨੀਤ ਸਿੰਘ ਬਿੱਟੂ ਤੁਹਾਡੇ ਉੱਥੇ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਗਏ, ਉਹਨਾਂ ਦਾ ਤੁਸੀਂ ਵਿਰੋਧ ਕਰਿਆ। ਉਹਨਾਂ ਦੇ ਨਾਲ ਕੁਲਵੀਰ ਸਿੰਘ ਜੀ ਗਏ, ਉਹਨਾਂ ਦਾ ਵੀ ਵਿਰੋਧ ਕਰਿਆ। ਜਿਹੜਾ ਰਾਜਨੀਤਿਕ ਲੀਡਰ ਪਹਿਲਾਂ ਵਾਲੇ ਅੰਦੋਲਨ ਦੇ ਵਿੱਚ ਗਿਆ, ਤੁਸੀਂ ਉਹਨਾਂ ਦਾ ਵਿਰੋਧ ਕਰਿਆ। ਫਿਰ ਹੁਣ ਕਿਉਂ ਰਾਜਨੀਤਿਕ ਲੀਡਰ ਤੁਸੀਂ ਇਸ ਅੰਦੋਲਨ ਦਾ ਹਿੱਸਾ ਬਣ? ਏਕਤਾ ਦਾ ਜੇ ਭਗੌੜਾ ਹੈ, ਮੈਨੂੰ ਕਹਿਣਾ ਪਊਗਾ ਡੱਲੇ ਵਾਲਾ। ਓਸ਼ੋ ਕਹਿੰਦਾ ਕਿ ਰਾਜਨੀਤੀ ਬੁੱਢਿਆਂ ਦੀ ਉਹ ਖੇਡ ਆ ਜਿਹੜੀ ਨੌਜਵਾਨਾਂ ਦੀਆਂ ਲਾਸ਼ਾਂ ਤੇ ਖੇਡੀ ਜਾਂਦੀ ਆ, ਤੇ ਅੱਜ ਅਸੀਂ ਉਸੇ ਰਾਜਨੀਤੀ ਦੀ ਗੱਲ ਕਰਾਂਗੇ ਤੇ ਉਸੇ ਰਾਜਨੀਤੀ ਤੋਂ ਨਿਕਲੇ ਅੰਦੋਲਨਾਂ ਦੀ ਗੱਲ ਕਰਾਂਗੇ, ਕਿਉਂਕਿ ਨੌਜਵਾਨਾਂ ਦੀਆਂ ਲਾਸ਼ਾਂ ਵਿਸਦੀਆਂ ਨੇ ਅੰਦੋਲਨਾਂ ਦੇ ਵਿੱਚ। ਜਦੋਂ ਜਾਂਦੇ ਨੇ ਤਾਂ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੇ ਜੰਗ ਜਾਣ ਵਾਲੇ ਬੰਦੇ ਹੁੰਦੇ ਨੇ ਉਹ ਆਮ ਨਹੀਂ ਹੁੰਦੇ। ਉਹਨਾਂ ਨੂੰ ਪਤਾ ਹੁੰਦਾ ਕਿ ਅਸੀਂ ਮਰ ਵੀ ਜਾਣਾ, ਅਸੀਂ ਉੱਥੇ ਖੱਪ ਵੀ ਜਾਣਾ, ਪਰ ਫਿਰ ਵੀ ਅੰਦੋਲਨ ਦੇ ਵੱਲ ਨੂੰ ਉਹ ਮੂੰਹ ਕਰਕੇ ਤੁਰਦੇ ਨੇ ਤੇ ਅੰਦੋਲਨ ਦਾ ਹਿੱਸਾ ਬਣਦੇ ਨੇ। ਇਸ ਵਕਤ ਅਸੀਂ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਦੇ ਨਾਲ ਬੈਠੇ ਹਾਂ, ਕਿਉਂਕਿ ਇਹ ਤਸਵੀਰ ਇਸੇ ਕਰਕੇ ਤੁਹਾਡੇ ਰੂਬਰੂ ਕਰਨ ਲੱਗੇ ਹਾਂ। ਇੱਕ ਕਿਸਾਨੀ ਅੰਦੋਲਨ ਚੱਲ ਰਿਹਾ, ਪੰਜਾਬ ਤੇ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਕਿਸਾਨ ਨੇ, ਤੇ ਦੂਸਰੇ ਪਾਸੇ ਕਿਸਾਨ ਲੀਡਰਾਂ ਦੇ ਵਿੱਚ ਵਾਦ ਵਿਵਾਦ ਵੀ ਖੜਾ ਹੁੰਦਾ ਨਜ਼ਰ ਆ ਰਿਹਾ। ਅਸੀਂ ਸਵਾਗਤ ਕਰਦੇ ਹਾਂ ਜੀ, ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਵਰਕਲ ਸਾਹਿਬ। ਰੁਲਦੂ ਜੀ, ਸ਼ੁਰੂਆਤ ਇੱਥੋਂ ਕਰ ਲਈਏ ਕਿ ਪਹਿਲਾਂ ਵਾਲੇ ਅੰਦੋਲਨ ਤੇ ਹੁਣ ਵਾਲੇ ਅੰਦੋਲਨ ਦੇ ਵਿੱਚ ਫਰਕ ਕਿੰਨਾ ਕੁ ਮੰਨਦੇ ਹੋ? ਮੇਰਾ ਖਿਆਲ ਹੈ ਵੀ ਕਾਫੀ ਅੰਤਰ ਹੈ, ਬਹੁਤ ਜ਼ਿਆਦਾ ਵੱਡਾ ਅੰਤਰ ਹੈ ਪਹਿਲਾਂ ਵਾਲੇ ਅੰਦੋਲਨ ਨੂੰ। ਪਹਿਲਾਂ ਵਾਲਾ ਅੰਦੋਲਨ ਸ਼ੁਰੂ ਕੀਤਾ ਗਿਆ ਸੀ ਪੰਜਾਬ ਤੋਂ। ਪਹਿਲਾਂ ਟਰੈਕਟਰ ਮਾਰਚ ਕੀਤਾ, ਫਿਰ ਸੜਕਾਂ ਜਾਮ ਕੀਤੀਆਂ, ਫਿਰ ਸੜਕਾਂ ਜਾਮ ਤੋਂ ਰੇਲਾਂ ਰੋਕੀਆਂ। ਉਹ 3 ਮਹੀਨੇ ਅੰਦੋਲਨ ਪਹਿਲਾਂ ਸ਼ੁਰੂ ਹੋ ਗਿਆ ਸੀ ਇੱਥੇ। ਉਹ ਹੌਲੀ ਹੌਲੀ ਭਖਦਾ ਮਤਲਬ ਜੇ ਕਹਿ ਦਈਏ ਸਾਰੇ ਭਾਰਤ ਦੇ ਵਿੱਚ ਫੈਲ ਗਿਆ। ਇੱਕ ਤਾਂ ਇਹਦਾ ਇਹੀ ਫਰਕ ਹੈ। ਇੱਕ ਇਹ ਫਰਕ ਹੈਗਾ, ਉਦੋਂ ਸਾਡੀ ਇਕਜੁੱਟਤਾ ਸੀ। ਜਿਵੇਂ ਪੰਜਾਬ ਦੇ ਵਿੱਚ 12 ਜਥੇਬੰਦੀਆਂ ਦਾ ਇੱਕ ਗਰੁੱਪ ਬਣਿਆ ਹੋਇਆ ਸੀ, 13 ਦਾ ਇੱਕ ਬਣਿਆ ਹੋਇਆ ਸੀ। 13 ਗਰੁੱਪ ਹੈਗਾ ਸੀ ਰਾਜੇਵਾਲ ਸਾਹਿਬ ਨਾਲ,
12 ਹੈਗਾ ਦੀ ਸਾਡੇ ਨਾਲ। ਅਸੀਂ ਪਹਿਲਾਂ ਦੋਨੇ ਗਰੁੱਪ ਇਕੱਠੇ ਹੋਏ, ਆਪਦੇ ਮਤਭੇਦ ਪਾਸੇ ਕੱਢੇ, ਆਪਦੇ ਵਿਚਾਰ ਪਾਸੇ ਰੱਖੇ। ਬਾਕਾਇਦੇ ਮੋਗੇ ਮੀਟਿੰਗ ਹੋਈ, ਉੱਥੇ ਮੈਂ ਖੁਦ ਆਪ ਕਿਹਾ ਵੀ ਰਾਜੇਵਾਲ ਸਾਹਿਬ ਦੀ ਪ੍ਰਧਾਨਗੀ ਹੋਣੀ ਚਾਹੀਦੀ ਹੈ। ਇਹ ਲੱਗ ਜੇ ਪਤਾ ਵੀ ਇਕਤਾ ਹੋ ਗਈ, ਰਾਜੇਵਾਲ ਦੀ ਪ੍ਰਧਾਨਗੀ ਹੋਈ। ਅਸੀਂ ਆਪਦੇ ਸਾਰੇ ਵਿਚਾਰ ਛੱਡ ਕੇ ਅਸੀਂ ਇਹਦੀ ਸ਼ੁਰੂਆਤ ਕਰਤੀ। ਫਿਰ ਸਾਡੀਆਂ ਚੰਡੀਗੜ੍ਹ ਤੁਸੀਂ ਆਉਂਦੇ ਰਹੋ ਜੀ, ਕਈ ਪ੍ਰੈਸ ਕਾਨਫਰੰਸਾਂ ਹੋਈਆਂ, ਅਸੀਂ ਮੀਟਿੰਗਾਂ ਕਰੀਆਂ ਵੀ ਆਪਾਂ ਗਾਹਾਂ ਤਿਆਰੀ ਕਰਨੀ ਹੈ ਦਿੱਲੀ ਦੀ। ਉਹ ਹੌਲੀ ਹੌਲੀ ਕਰਦੇ ਕਰਦੇ ਸਾਡੀਆਂ ਮਤਲਬ 32 ਜਥੇਬੰਦੀਆਂ ਹੋ ਗਈਆਂ, ਚੱਲ ਪਏ। ਇੱਕ ਉਦੋਂ ਅਸੀਂ ਇਹ ਕਹਿ ਕੇ ਤੁਰੇ ਸੀਗੇ ਵੀ ਅਸੀਂ ਜਿੱਥੇ ਸਰਕਾਰ ਸਾਨੂੰ ਰੋਕੂਗੀ ਅਸੀਂ ਗਾਹਾਂ ਨਹੀਂ ਜਾਣਾ, ਬੈਠਾਂਗੇ। ਸਰਕਾਰ ਨੇ ਮੇਰਾ ਖਿਆਲ ਇਸ ਗੱਲ ਤੋਂ ਭੋਲਾ ਕੰਮ ਰੱਖਿਆ, ਉਹਨੇ ਨਹੀਂ ਇੰਤਜ਼ਾਮ ਤਕੜੇ ਕਰੇ। ਠੀਕ ਹੈ, ਚਲੋ ਨਾਲ ਸਾਡੇ ਨੌਜਵਾਨ ਸੀਗੇ, ਸਾਰੇ ਲੋਕ ਸੀ ਪੰਜਾਬ ਦੇ, ਗਾਹਾਂ ਹਰਿਆਣੇ ਸਰਗਰਮ ਸੀਗੇ। ਕਈ ਥਾਂ 'ਤੇ ਹਰਿਆਣੇ ਵਾਲਿਆਂ ਨੇ ਉਹ ਜਿਹੜੇ ਬੈਰੀਅਰ ਸੀ ਉਹ ਚੱਕਤੇ, ਕਈ ਵਾਰ ਆਪਣੇ ਪੰਜਾਬ ਦੇ ਨੌਜਵਾਨਾਂ ਲਈ ਲੋਕਾਂ ਨੇ ਉਹ ਚੱਕਤੇ, ਤਾਂ ਅਸੀਂ ਦਿੱਲੀ ਪਹੁੰਚ ਗਏ। ਮੋਰਚਾ ਜਚ ਗਿਆ, ਵਧੀਆ ਚੱਲਿਆ। ਅਤੇ ਐਤਕੀ ਜਿਹੜਾ ਪਹਿਲਾਂ ਹੀ ਕਿਹਾ ਗਿਆ ਵੀ ਜੋ ਕੁਛ ਵੀ ਪੰਦਨ ਕਰ ਲਈਏ, ਮਤਲਬ ਵੀ ਅਸੀਂ ਤੋੜ ਕੇ ਜਾਵਾਂਗੇ, ਅਤੇ ਸਰਕਾਰ ਨੇ ਵੀ ਆਪਦੇ ਪੱਕੇ ਪ੍ਰਬੰਧ ਕਰ ਲਏ। ਉਹ ਕੰਧਾਂ ਕੱਢ ਦੇਣੀਆਂ, ਇੱਟਾਂ ਦੀਆਂ ਨਹੀਂ ਕੱਢੀਆਂ, ਸਗੋਂ ਬਾਜਰੀ ਦੀਆਂ ਕੱਢਦੀਆਂ, ਲੋਹੇ ਦੇ ਕਿੱਲ ਕੱਢ ਦੇਣੇ, ਉਹਨਾਂ ਨੇ ਵੀ ਆਪਦੀ ਮਜ਼ਬੂਤੀ ਕਰ ਲਈ। ਅਤੇ ਇੱਧਰੋਂ ਜਥੇਬੰਦੀਆਂ ਵੀ ਘੱਟ ਰਹਿ ਗਈਆਂ, ਸਾਰੀਆਂ ਜਥੇਬੰਦੀਆਂ ਤਾਂ ਹੈ ਨਹੀਂ। ਹੁਣ ਜਦੋਂ ਮੰਨੋਗੇ ਇਸ ਮੋਰਚੇ ਦੇ ਵਿੱਚ ਜਿਹੜੀਆਂ 32 ਜਥੇਬੰਦੀਆਂ ਚੋਂ ਸਿਰਫ 4 ਜਥੇਬੰਦੀਆਂ, ਡੱਲੇਵਾਲ ਸਾਹਿਬ, ਸਰਜੀਤ ਫੂਲ, ਸੰਘਾ, ਬਲਦੇਵ ਸਰ, ਪੁਰਾਣੀਆਂ ਚੋਂ ਜੇ ਆਪਾਂ ਕਰਦੇ 32 ਚੋਂ ਜਿਹੜੀਆਂ ਲੜਕੀਆਂ ਆਈਆਂ ਅੰਦੋਲਨ ਉਹ ਚੋਂ 4 ਨੇ। ਹੁਣ ਕਿੱਥੇ 32 ਕਿੱਥੇ 4। ਫਿਰ ਇਹਨਾਂ ਨੇ ਬਿਆਨ ਦਿੱਤਾ ਵੱਡੀ ਪੱਧਰ ਵੀ 17 ਜਥੇਬੰਦੀਆਂ, 17 ਪੰਜਾਬ 'ਚ ਨਹੀਂ ਹੈਗੀਆਂ, ਕੁਛ ਹਰਿਆਣੇ ਦੀਆਂ ਨੇਗੀਆਂ, ਕੁਛ ਰਾਜਸਥਾਨ ਦੀਆਂ ਨੇ, ਕੁਛ ਯੂਪੀ ਦੀਆਂ ਨੇ, ਕੁਛ 2 ਬਾਹਰੋਂ ਹੋਣਗੀਆਂ। ਕਿੱਥੇ 17 ਕਿੱਥੇ 400, ਇਹ 3-4 ਗੱਲਾਂ ਦਾ ਫਰਕ ਹੈ। ਜੋ ਤੁਸੀਂ ਕਿਹਾ ਕਿ ਇਸ ਵਾਰ ਜਿਹੜਾ ਅੰਦੋਲਨ ਆ ਉਹਦਾ ਕਾਫੀ ਫਰਕ ਆ। ਜਿਹੜਾ ਪਹਿਲਾਂ ਵਾਲਾ ਅੰਦੋਲਨ ਸੀ ਉਹ ਸਾਰੀਆਂ ਜਥੇਬੰਦੀਆਂ ਨੇ ਇਕੱਠੇ ਹੋ ਕੇ ਲੜਿਆ। ਇਸ ਵਾਰ ਪੰਜਾਬ ਦੀਆਂ 4 ਜਥੇਬੰਦੀਆਂ ਅੰਦੋਲਨ ਲੜ ਰਹੀਆਂ ਨੇ, ਪਰ ਇਕੱਠ ਤਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਲੱਗ ਰਿਹਾ ਉੱਥੇ। ਨਹੀਂ, ਬਿਲਕੁਲ ਐਤਕੀ ਇਕੱਠ ਮੇਰੇ ਹਿਸਾਬ ਤੋਂ ਉਹ ਵੱਧ ਤੋਂ ਵੱਧ 15,000, ਘੱਟ ਤੋਂ ਘੱਟ 10,000, ਇਸ ਤੋਂ ਵੱਧ। ਉਦੋਂ ਗਿਆ ਜੇ ਸਾਰੇ ਭਾਰਤ ਦੇ ਵਿੱਚੋਂ ਲਾ ਦੀਏ, ਵਿੱਚ ਹਰਿਆਣਾ, ਵਿੱਚ ਰਾਜਸਥਾਨ, ਵਿੱਚ ਪੰਜਾਬ, ਵਿੱਚ ਦੂਜੀਆਂ ਸਟੇਟਾਂ, ਯੂਪੀ, ਉਦੋਂ ਲੱਖਾਂ ਦਾ ਗਿਆ ਸੀਗਾ ਪਹਿਲੀ ਵਾਰ। ਅਤੇ ਫਿਰ ਜਦੋਂ ਅਸੀਂ ਜੱਜ ਗਏ ਫਿਰ ਤਾਂ ਉੱਥੇ ਲੱਖਾਂ ਦੀ ਗਿਣਤੀ ਕਹਿੰਦੇ ਇਕੱਠ ਰਹੇਗਾ। ਇਸ ਵਾਰ ਕਿਉਂ ਇੰਨੇ ਭੁਲੇਖੇ ਪੈ ਰਹੇ ਨੇ ਕਿ ਸਾਡੇ ਤੋਂ ਬਿਨਾਂ ਅੰਦੋਲਨ ਹੀ ਨਹੀਂ ਜਿੱਤਿਆ ਜਾਣਾ, ਸਾਡੇ ਤੋਂ ਬਿਨਾਂ ਦਿੱਲੀ ਨਹੀਂ ਪਹੁੰਚ ਸਕੇ, ਜਾਂ ਸਾਡੇ ਤੋਂ ਬਿਨਾਂ ਸਰਕਾਰ ਦੇ ਨਾਲ ਪੰਗੇ ਹੀ ਨਹੀਂ ਲਿਆ ਗਿਆ? ਨਹੀਂ, ਇਹ ਤਾਂ ਅਸੀਂ ਕਿਸੇ ਨੇ ਗੱਲ ਨਹੀਂ ਕਹੀ, ਕਿਸੇ ਦੀ ਲੀਡਰ ਨੇ ਸਾਡੇ। ਪ੍ਰੈਸ ਕਾਨਫਰੰਸ ਦੇ ਜ਼ਰੀਏ ਜਦੋਂ ਤੁਹਾਡੇ ਨਾਲ ਸਵਾਲ ਜਵਾਬ ਹੁੰਦੇ ਨੇ, ਪੱਤਰਕਾਰ ਸਵਾਲ ਜਵਾਬ ਕਰਦੇ ਨੇ, ਤਾਂ ਉਦੋਂ ਵੀ ਪ੍ਰੋਪਰ ਤਰੀਕੇ ਨਾਲ ਜਵਾਬ ਨਹੀਂ ਦਿੱਤੇ ਜਾਂਦੇ ਕਿਸਾਨ। ਨਹੀਂ, ਚਲੋ ਇੱਕ ਤਾਂ 2 ਗੱਲਾਂ ਹੁੰਦੀਆਂ, ਲੀਡਰਸ਼ਿਪ ਵੀ ਕਾਫੀ ਹੁੰਦੀ ਹੈ, ਪ੍ਰੈਸ ਵੀ ਬਹੁਤ ਜ਼ਿਆਦਾ ਹੁੰਦੀ ਹੈ। ਜਿਵੇਂ ਤੁਸੀਂ ਹੁਣ ਅੱਜ ਬਹਿ ਕੇ ਗੱਲ ਪੁੱਛ ਲਓਗੇ, ਉੱਥੇ ਸੰਭਵ ਵੀ ਨਹੀਂ ਹੈਗੀ। ਹਰ ਇੱਕ ਪੱਤਰਕਾਰ ਇਹ ਸੋਚਦਾ ਮੈਂ ਪੁੱਛ ਜਾਂ ਸਵਾਲ। ਮੈਂ ਕਹਿੰਦਾ ਸਾਡੇ ਤੁਸੀਂ ਲੀਡਰਾਂ ਨੂੰ ਪੜ੍ਹੇ ਲਿਖੇ ਜਾਂਦੇ ਹੁੰਦੇ ਹੋ, ਵੀ ਪ੍ਰੈਸ ਹੁੰਦੀ ਹੈ ਜੀ। ਤੁਸੀਂ ਵੀ ਜੇ ਪਹਿਲਾਂ ਆਪਦੀ ਇੱਕ ਮੀਟਿੰਗ ਕਰਕੇ ਆਓ, ਅਸੀਂ ਦੇਖੋ ਅਸੀਂ ਸਰਕਾਰ ਨਾਲ ਮੀਟਿੰਗਾਂ ਕਰੀਆਂ, ਉੱਥੇ ਮੇਰਾ ਖਿਆਲ 12 ਮੀਟਿੰਗਾਂ ਮੰਗੂ ਹੋਈਆਂ, ਸਾਡਾ ਤੈਅ ਕਰਿਆ ਸੀ ਵੀ 4 ਲੀਡਰ ਬੋਲਣਗੇ। ਲੀਡਰ ਸੀ ਬਦਲ ਜ਼ਰੂਰ ਦਿੰਦੇ ਸੀ ਵੀ ਐਤਕੀ ਆਹ 4 ਬੋਲਣਗੇ, ਦੂਜੇ ਦੀ ਤਾਕਤ ਨਹੀਂ ਸੀ ਵੀ ਉਹ ਬੋਲ ਜੇ। ਮੈਂ ਤੁਹਾਨੂੰ ਵੀ ਰਾਏ ਦੇਣੀ ਚਾਹੁੰਦਾ, ਜਿੰਨੀ ਪ੍ਰੈਸ ਤੁਸੀਂ ਬਾਹਰ ਖੜੇ ਤੁਸੀਂ ਰਾਏ ਕਰ ਲਓ ਵੀ ਆਹ 5 ਪੱਤਰਕਾਰ ਇਸ ਮੀਟਿੰਗ ਦੇ ਵਿੱਚ ਕਿਸਾਨਾਂ ਨੂੰ ਸਵਾਲ ਕਰਨਗੇ। ਇੱਕ ਨੇ ਸਵਾਲ ਕਰਤਾ, ਕਿਸਾਨਾਂ ਨੇ ਜਵਾਬ ਦਿੱਤਾ, ਦੂਜੇ ਸੁਣੀ ਗਏ, ਲਿਖੀ ਗਏ, ਦੂਜੇ ਨੇ ਸਵਾਲ ਕਰਤਾ, 5 ਜਾਣੇ ਸਵਾਲ ਕਰੋ ਸੀ ਇੱਕ ਵਾਰੀ। ਹੁਣ ਤੁਸੀਂ ਲੀਡਰ ਉੱਥੇ ਅਸੀਂ 10 ਬੈਠੇ ਹਾਂ ਜਿਹੜੇ ਮੂਹਰੇ ਜਵਾਬ ਦੇਣਾ ਹੈਗਾ, ਜਿਵੇਂ ਕਹਿੰਦੇ 11 ਕਬਾਹੇ ਦੀ ਅਸੀਂ ਇਸ ਗੱਲਬਾਤ 'ਚ। ਅਤੇ ਮੇਰੇ ਖਿਆਲ 'ਚ ਤੁਹਾਡਾ ਹੋਊ 100 ਪੱਤਰਕਾਰ ਮੇਰੇ ਹਿਸਾਬ ਜਿੰਨੀ ਸਾਰੀ ਪ੍ਰੈਸ ਇਕੱਠੀ ਹੋਈ ਸੀ, ਅਤੇ ਸਾਰੇ ਇੱਕ ਲਗਤ ਬੋਲੋਗੇ। ਮੈਨੂੰ ਤਾਂ ਇਹ ਲੱਗਦਾ ਤੁਹਾਡੀ ਸਿਆਣਪ ਵੀ ਰੁੱਝ ਜਾਂਦੀ ਹੈ, ਸਾਡੀ ਤਾਂ ਰੁੱਝਦੀ ਹੈ ਕਿਸਾਨ ਲੀਡਰਾਂ ਦੀ। ਮਤਲਬ ਜਿਹੜੀ ਪ੍ਰੈਸ ਹੈ, ਜੇ ਕਹਿ ਦਈਏ ਕਲਮ ਤਲਵਾਰ ਨਾਲ ਤਿੱਖੀ ਹੁੰਦੀ ਹੈ, ਜਿਹੜਾ ਬੜਾ ਵੱਡਾ ਕੰਮ ਕਰ ਜਾਂਦੀ ਹੈ। ਜੇ ਉਹ ਦਾ ਸੂਝ ਨਾਲ ਆਪਦਾ ਸਵਾਲ ਨਹੀਂ ਪੁੱਛਣਗੇ, ਮਤਲਬ ਉਹੀ ਜਿਵੇਂ ਆਮ ਜਟਕਾ ਰੌਲਾ ਪੈਂਦਾ, ਰੌਲਾ ਪਾਉਣਗੇ ਉੱਤੋਂ ਦੀ, ਉਹ ਉੱਤੋਂ ਦੀ, ਫਿਰ ਲੀਡਰ ਕੀ ਜਵਾਬ ਦੇ ਦੂਗਾ? ਇੱਕ ਸਵਾਲ ਜਿਹੜਾ ਕਿ ਕਾਫੀ ਵਾਇਰਲ ਹੋ ਰਿਹਾ, ਇੱਕ ਕੁੜੀ ਨੇ ਪੁੱਛਿਆ ਸੀਗਾ ਸਵਾਲ, ਉਹ ਕਹਿੰਦੀ ਕਿ ਕੀ ਕਿਸਾਨ ਆਗੂਆਂ ਦੀ ਇਸ ਵਾਰ ਹੈਂਕੜਬਾਜੀ ਸਮਝੀਏ? ਕਿ ਕਿਸਾਨ ਜਿਹੜਾ SKM ਕਹਿ ਰਿਹਾ, ਅਸੀਂ ਪੋਲੀਟੀਕਲ ਧਿਰ ਦੇ ਵੱਲੋਂ ਵੀ ਉਹਨਾਂ ਨੇ ਚੋਣਾਂ ਲੜੀਆਂ ਨੇ, SKM ਨੇ, ਅਤੇ ਉਹ ਉਹਨਾਂ ਦੇ ਨਾਲ ਸੰਧੀ ਨਹੀਂ ਕਰਨ ਨੂੰ ਤਿਆਰ ਹੈਗਾ, ਜਿਹੜਾ ਗੈਰ ਰਾਜਨੀਤਿਕ ਧੜਾ ਗਾ। ਹੈਂਕੜਬਾਜੀ ਕਿਸੇ 'ਚ ਨਹੀਂ। ਮੇਰੀ ਗੱਲ ਸੁਣੋ, ਮੇਰਾ ਖਿਆਲ ਹੈ ਜਦੋਂ ਆਪਾਂ ਅੰਦੋਲਨ ਜਿੱਤ ਕੇ ਆਏ ਸੀਗੇ, ਆਉਣ ਸਾਰ ਇੱਕ ਫੋਰਮ ਤਾਂ ਪਹਿਲੇ ਸਾਡੇ ਚੱਲਦਾ। ਕੀ ਮੰਨਦੇ ਹੋ ਵੀ ਤੁਸੀਂ ਉਹ ਅੰਦੋਲਨ ਜਿੱਤ ਲਿਆ ਸੀ? ਹਾਂ, ਬਿਲਕੁਲ।
ਮੈਂ ਅੱਜ ਵੀ ਐਮਐਸਪੀ ਦੀ ਲੜਾਈ ਨਹੀਂ ਢਿੱਲੋਂ ਸਾਹਿਬ ਉੱਥੇ ਬੈਠੇ ਹੋਏ ਮੈਨੂੰ ਜਵਾਬ ਦੇ ਦੇਣ ਦੇ। ਇੱਥੋਂ ਅਸੀਂ ਕਿੰਨੀਆਂ ਮੰਗਾਂ ਲੈ ਕੇ ਗਿਆ? ਤਿੰਨੇ ਕਾਲੇ ਕਾਨੂੰਨ, ਬਿਜਲੀ ਐਕਟ, ਪਰਾਲੀ ਐਕਟ। ਬਿਜਲੀ ਐਕਟ ਤਾਂ ਫਿਰ ਵੀ ਲਾਗੂ ਨਹੀਂ ਬਿਲਕੁਲ ਨਹੀਂ, ਉਹਨਾਂ ਨੇ ਮੰਨ ਲਿਆ ਵੀ ਅਸੀਂ ਮਤਲਬ ਇਹਨੂੰ ਖਤਮ ਕਰ ਦਾਂਗੇ। ਮੇਰੀ ਗੱਲ ਸੁਣੋ, ਤਿੰਨੇ ਕਾਲੇ ਕਾਨੂੰਨ ਤੁਹਾਡੇ ਖਤਮ ਕਰੇ, ਉਹ ਮੰਗਾਂ ਤਾਂ ਉੱਥੇ ਜਾ ਕੇ ਜੁੜੀਆਂ। ਸਰਕਾਰੀ ਖਰੀਦ, ਵਡੇਪਾ ਪੈਨਸ਼ਨ, ਲਖਵੀਰ ਖੀਰੀ ਵਾਲਾ ਮਸਲਾ, ਸਮਝਣਾ ਗੱਲ, ਇਹ ਕਾਫੀ ਮੰਗਾਂ ਤਾਂ ਉੱਥੇ ਜਾ ਕੇ 10,000 ਰੁਪਇਆ ਪੈਨਸ਼ਨ ਵਡੇਪਾ, ਇਹ ਉੱਥੇ ਜੁੜ ਗਈਆਂ। ਮਤਲਬ ਕੁਛ ਬੰਦੇ ਚਾਹੁੰਦੇ ਸੀ ਵੀ ਇਹ ਅੰਦੋਲਨ ਦੀ ਫੂਕ ਨਿਕਲ ਜੇ ਇੱਥੇ। ਮੈਂ ਜਿਹੜੀ ਗੱਲ ਸੁਣ ਕਰਨੀ ਚਾਹੁੰਦਾਗਾ ਵੀ ਉਹ ਕਹਿੰਦੇ ਸੀ ਵੀ ਤੁਸੀਂ ਲਾ ਲਓ ਵੀ 19 ਤਰੀਕ ਨੂੰ ਐਲਾਨ ਕਰਿਆ ਮੋਦੀ ਨੇ, 11 ਨੂੰ ਉੱਠ ਜਾ 20 ਦਿਨ ਲੱਗੇ ਸਾਡੇ ਉਹਨੂੰ ਸੈੱਟ ਕਰਨ ਤੇ। ਕੁਛ ਤਾਂ ਪ੍ਰੈਸ ਲੱਗੀ ਹੋਈ ਸੀ ਇਸ ਗੱਲ ਤੇ, ਉਹਨੂੰ ਮੈਂ ਮੋਦੀ ਪ੍ਰੈਸ ਕਹਾਂ ਕੀ ਕਹਾਂ ਵੀ ਅੰਦੋਲਨ ਨੂੰ ਇੱਥੇ ਖਰਾਬ ਕੀਤਾ ਜਾਵੇ, ਇੱਥੇ ਰਿਹਾ ਵੀ ਜਾਣਾ ਨਹੀਂ ਜੀ। ਮੇਰੀ ਪ੍ਰੈਸ ਨੇ ਤੁਹਾਡਾ ਸਾਥ ਦਿੱਤਾ? ਨਹੀਂ ਮੈਂ ਕੁਛ ਪ੍ਰੈਸ ਕਿਹਾ ਜੀ, ਮੈਂ ਕੁਛ ਪ੍ਰੈਸ, ਜਿਹੜੀ ਪ੍ਰੈਸ ਨੇ ਤੁਹਾਡਾ ਸਾਥ ਦਿੱਤਾ ਉਹਨਾਂ ਦਾ ਤੁਸੀਂ ਕਿੰਨਾ ਕੁ ਸਾਥ ਦਿੱਤਾ? ਕਿਉਂਕਿ ਕਾਫੀ ਪੱਤਰਕਾਰਾਂ ਨੂੰ NIA ਦੇ ਨੋਟਿਸ ਆਏ, ਕਾਫੀ ਪੱਤਰਕਾਰਾਂ ਨੂੰ ਜੁਰਮਾਨੇ ਭਰਨੇ ਪਏ ਨੇ, ਉਹਨਾਂ ਦਾ ਤੁਸੀਂ ਕਿੰਨਾ ਕੁ ਸਾਥ ਦਿੱਤਾ ਜਥੇਬੰਦੀਆਂ? ਮੇਰੀ ਗੱਲ ਸੁਣੋ, ਆ ਸਾਡਾ ਨੌਜਵਾਨ ਗਿਆ, ਸ਼ਹੀਦ ਹੋ ਗਿਆ, ਜਾਣ ਗਏ, ਤੁਹਾਡੀ ਜਾਨ ਤਾਂ ਨਹੀਂ ਗਈ? ਕੀ ਹੋ ਗਿਆ ਜੇ ਤੁਹਾਡੇ ਤੇ ਇੱਕ ਪਰਚਾ ਦਰਜ ਹੋ ਗਿਆ? ਲਖੀਮਪੁਰ ਖੀਰੀ 'ਚ ਇੱਕ ਪੱਤਰਕਾਰ ਦੀ ਡੈਥ ਹੋਈ ਹੈ। ਨਹੀਂ ਮੇਰੀ ਗੱਲ ਤਾਂ ਸੁਣੋ ਵੀ ਮੇਰਾ ਮਤਲਬ ਕਿ ਜੇ ਪੱਤਰਕਾਰ ਦੀ ਜਾਨ ਜਾਂਦੀ ਆ ਫੇਰ ਹੀ ਸਾਥ ਦਿਓਗੇ? ਨਹੀਂ ਮੇਰਾ ਕਹਿਣ ਦਾ ਮਤਲਬ ਉਸ ਤੇ ਜਾਨਾਂ ਜਾਂਦੀਆਂ ਹੁੰਦੀਆਂ ਸਰ, ਜਾਂਦੀਆਂ ਜਦੋਂ ਲੜਾਈ ਲੜਾਂਗੇ, ਜੰਗ ਲੜਾਂਗੇ, ਉਹ ਤਾਂ ਜਾਨਾਂ ਜਾਂਦੀਆਂ। ਜਿਹੜੀ ਮੈਂ ਤੁਹਾਨੂੰ ਗੱਲ ਕਹਿਣਾ ਵੀ ਹੈਂਕੜਬਾਜੀ, ਅਸੀਂ ਆਏ ਆਪਣਾ ਕੀ ਹੈ ਆਪਣਾ ਗ੍ਰਾਹਾਂ ਸਾਹਿਬ ਅੱਡ ਲੜ ਰਹੀ ਸੀ ਪਹਿਲਾਂ ਵੀ, ਧਨੇਰ ਤੇ ਪੰਨੂ ਅੱਡ ਲੜ ਰਹੇ ਸੀਗੇ, ਠੀਕ ਹੈ ਨਾ ਗੱਲ। ਅਸੀਂ ਇਲੈਕਸ਼ਨ ਚਲੇ ਗਏ, ਕੁਛ ਇਲੈਕਸ਼ਨ ਤੋਂ ਡੱਲੇਵਾਲ ਸਾਹਿਬ ਬਾਹਰ ਰਹਿ ਗਿਆ, ਅਸੀਂ ਫੇਰ ਕੋਸ਼ਟ ਕੀਤੀ, ਸਾਰਾ ਨੂੰ ਹਿੰਮਤ ਜ਼ਿਆਦਾ ਰਾਜਲ ਨੇ ਕਰੀ। ਆਪਣਾ ਕੀ ਸੀਗਾ ਇੱਕ ਖੇਤੀਬਾੜੀ ਹਰ ਕਹਿ ਦਈਏ ਉਹਦਾ ਨਾਂ ਸੀਗਾ, ਉਹਦੀ ਮੌਤ, ਉਹਦਾ ਭੋਗ ਪਾਇਆ ਸੀ ਉਹਨੇ, ਉਹ ਉੱਥੇ ਭੋਗ ਤੇ ਮੈਨੂੰ ਵੀ ਸੱਦ ਲਿਆ। ਅਸੀਂ 11 ਜਥੇਬੰਦੀਆਂ ਬਾਗੀਆਂ। ਰਾਜਲ ਨੇ ਇੱਕ ਗੱਲ ਕਹੀ ਸੀ ਵੀ ਆਪਾਂ ਨੂੰ ਇਕਤਾ ਕਰਨੀ ਚਾਹੀਦੀ ਹੈ, ਜੇ ਕਿਸੇ ਤੋਂ ਫਰਕ ਰਹਿ ਗਿਆ ਉਹ ਬੰਦਾ ਫੀਲ ਕਰ ਲੇ ਵੀ ਮੈਥੋਂ ਫਰਕ ਹੋ ਗਿਆ, ਮੈਂ ਫੀਲ ਕਰਦਾ। ਤੇ ਜਦੋਂ ਮੈਨੂੰ ਬੋਲਣ ਦਾ ਟਾਈਮ ਮਿਲਿਆ ਮੈਂ ਕਿਹਾ ਵੀ ਰਾਜਲ ਸਾਹਿਬ ਤਾਂ ਬਹੁਤ ਵਧੀਆ ਗੱਲ ਕਰੀ, ਜਿਹੜਾ ਬੰਦਾ ਏਕਤਾ ਤੋਂ ਭੱਜੂਗਾ ਉਹ ਕਿਸਾਨਾਂ ਦਾ ਗੁਜ਼ਾਰ ਹੋਊਗਾ। ਮੈਂ ਉੱਥੇ ਇੰਨੀ ਗੱਲ ਕਹਿ ਕੇ, ਤੇ ਨਾਲ ਹੀ ਮੈਂ ਰਾਜਲ ਨੂੰ ਬੇਨਤੀ ਕੀਤੀ ਵੀ ਤੂੰ ਮੀਟਿੰਗ ਸੱਦ ਲੈ। ਤੁਸੀਂ ਕਦੋਂ ਏਕਤਾ ਕੀਤੀ ਹੁਣ? ਸੁਣ ਲਓ ਨਾ ਮੇਰੀ ਗੱਲ ਤਾਂ ਸੁਣ ਲਓ, ਵੀ ਸਾਰੇ ਮੈਨੂੰ ਜਵਾਬ ਤਾਂ ਦੇ ਦੇਣ। ਤਾਂ ਰਾਜਲ ਨੇ 18 ਦੀ ਮੀਟਿੰਗ ਸੱਦ ਲਈ, 18 'ਚ ਕੋਈ ਸਾਡਾ ਫਰਕ ਪੈ ਗਿਆ ਮੀਟਿੰਗ ਜਾਣ 'ਚ, ਉੱਚ ਕੀਤਾ ਨਹੀਂ ਸਾਡੀ। ਦੂਜੀ ਵਾਰ ਅਸੀਂ ਮੀਟਿੰਗ ਸੱਦ ਕੇ ਵੀ ਇਹਦਾ ਹੱਲ ਕਿਵੇਂ ਕਰੀਏ, ਏਕਤਾ ਕਰਨੀ ਲਾਜ਼ਮੀ ਹੈ। ਅਸੀਂ 3 ਕਮੇਟੀਆਂ ਬਣਾਈਆਂ, 5 ਮੈਂਬਰੀ ਕਮੇਟੀ ਜਿਹੜੀ ਰਾਜਾਂ ਨਾਲ ਗੱਲ ਨਹੀਂ, ਉਹਦੇ ਵਿੱਚ ਮੈਂ ਵੀ ਸੀਗਾ, ਤੇ ਇੱਕ ਕਮੇਟੀ ਭਨੇਰ ਨਾਲ ਗੱਲ ਕਰਨੀ ਸੀ, ਇੱਕ ਡੱਲੇਵਾਲ ਸਾਹਿਬ ਨਾਲ ਕਰਨੀ। ਰਾਜਾਂ ਨਾਲ ਮੈਂ 3-4 ਮੀਟਿੰਗਾਂ ਮੈਂ ਖੁਦ ਆਪ ਗਿਆ, 3 ਕਮੇਟੀਆਂ ਹੋਈਆਂ, ਰਾਜਾ ਸਾਹਿਬ ਤਾਂ ਆ ਗਈ, ਹੋ ਗਈ ਇੱਕ ਤਾਂ। ਫਿਰ ਅਸੀਂ ਭਨੇਰ ਕੋਲੇ ਗਈ ਸਾਡੀ ਕਮੇਟੀ, ਉਹਨੇ ਇੱਕ ਗਿੱਦੜ ਚਿੱਠਾ ਲਿਖਤਾ ਜੀ ਪਹਿਲਾਂ ਤੁਸੀਂ ਸ਼ਰਤਾਂ ਮੰਨੋ ਸਾਡੀਆਂ। ਮਤਲਬ ਕੀ ਸੀ? ਚੱਲ ਸ਼ਰਤਾਂ ਵੀ ਕੁਛ ਵੀ ਹੋਣ, ਅਸੀਂ ਕਿਹਾ ਵੀ ਦਿੱਲੀ ਵਾਲਾ ਕੰਮ ਦਿੱਲੀ ਰਹਿ ਗਿਆ, ਹੁਣ ਦੁਬਾਰਾ ਏਕਤਾ ਕਰ, ਕੋਈ ਕਿਸੇ ਦੀ ਨਾ ਅਸੀਂ ਤੁਹਾਨੂੰ ਸ਼ਰਤ ਮਨਾਈਏ ਨਾ ਅਸੀਂ ਮੰਨੀਏ। ਅਸੀਂ ਜਵਾਬ ਦਿੱਤਾ। ਡੱਲੇਵਾਲ ਕਹਿੰਦਾ ਮੈਂ ਤਾਂ ਗੱਲ ਹੀ ਨਹੀਂ ਕਰਨੀ। ਏਕਤਾ ਨਾ ਹੋਣ ਦਾ ਜ਼ਿੰਮੇਦਾਰ ਬੰਦਾ ਕੌਣ ਹੈ? ਮੈਂ ਪ੍ਰੈਸ ਨੂੰ ਬੇਨਤੀ ਕਰਦਾ ਵੀ ਕਿਹੜਾ ਬੰਦਾ ਏਕਤਾ ਨਹੀਂ ਚਾਹੁੰਦਾ। ਬਰਨਾਲੇ ਦੇ ਵਿੱਚ ਵੱਡਾ ਇਕੱਠ ਹੋਇਆ, ਭਨੇਰ ਨੇ ਇਹ ਗੱਲ ਕਹੀ ਵੀ ਜੇ ਏਕਤਾ ਵਾਸਤੇ ਹੱਥ ਬੰਨਣੇ ਪੈ ਗਏ ਮੈਂ ਹੱਥ ਵੀ ਮੰਨੂਗਾ। ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ। ਰੂਦੂ ਸਿੰਘ ਵੀ ਕਹਿੰਦਾ ਵੀ ਹੱਥ ਬੰਨਣੇ ਪੈ ਗਏ ਹੱਥ ਮੰਨਾਂਗੇ, ਫਿਰ ਬੰਨ ਲਓ। ਸੁਣ ਲਓ ਮੇਰੀ ਗੱਲ, ਤੂੰ ਹੁਣ ਮੈਨੂੰ ਗੱਲ ਕਰ ਰਿਹਾ ਵੀ ਏਕਤਾ ਉਹਦੇ। ਡੱਲੇਵਾਲ ਨੇ ਕੀ ਕਿਹਾ? 5 ਵਾਰੀ ਲੋਕਾਂ ਦੇ ਹੱਥ ਖੜੇ ਕਰਾਏ, ਬੋਲੋ ਰਾਜਨੀਤਿਕ ਲੋਕਾਂ ਨੂੰ ਲੈ ਕੇ ਜਾਣਾ ਕਿ ਨਹੀਂ। ਹੁਣ ਜਦੋਂ ਲੀਡਰ ਨਹੀਂ ਕਹਿ ਦੂਗਾ, ਲੋਕ ਤਾਂ ਮਗਰ ਨਹੀਂ ਕਹਿਣਗੇ, ਫਿਰ ਦੋਸ਼ੀ ਕੌਣ ਹੈ ਇਸ ਗੱਲ ਦਾ ਵੀ ਜਿਹੜਾ ਏਕਤਾ ਨਹੀਂ ਹੋਣ ਦਿੰਦਾ? ਅਸੀਂ ਤਾਂ ਤਿਆਰ ਸੀ। ਜਦੋਂ ਪਹਿਲਾਂ ਵਾਲਾ ਅੰਦੋਲਨ ਲੜਿਆ ਉਦੋਂ ਤੁਸੀਂ ਕਿਹਾ ਕਿ ਰਾਜਨੀਤਿਕ ਬੰਦਾ ਇੱਥੇ ਨਹੀਂ ਆਊਗਾ। ਬਿਲਕੁਲ। ਰਵਨੀਤ ਸਿੰਘ ਬਿੱਟੂ ਤੁਹਾਡੇ ਉੱਥੇ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਗਏ, ਉਹਨਾਂ ਦਾ ਤੁਸੀਂ ਵਿਰੋਧ ਕਰਿਆ। ਉਹਨਾਂ ਦੇ ਨਾਲ ਕੁਲਵੀਰ ਸਿੰਘ ਜੀ ਗਏ, ਉਹਨਾਂ ਦਾ ਵੀ ਵਿਰੋਧ ਕਰਿਆ। ਜਿਹੜਾ ਰਾਜਨੀਤਿਕ ਲੀਡਰ ਪਹਿਲਾਂ ਵਾਲੇ ਅੰਦੋਲਨ ਦੇ ਵਿੱਚ ਗਿਆ ਤੁਸੀਂ ਉਹਨਾਂ ਦਾ ਵਿਰੋਧ ਕਰਿਆ, ਫਿਰ ਹੁਣ ਕਿਉਂ ਰਾਜਨੀਤਿਕ ਲੀਡਰ ਉਹਨਾਂ ਇਸ ਅੰਦੋਲਨ ਦਾ ਹਿੱਸਾ ਬਣਨਾ? ਖੜ ਜਾ ਮੇਰੀ ਗੱਲ ਤਾਂ ਸੁਣੋ। ਮੈਂ ਕਹਿੰਦਾ ਸੀ ਕਿਹਾ ਵੀ ਕਿਸੇ ਰਾਜਨੀਤਿਕ ਬੰਦੇ ਨੂੰ ਬੋਲਣ ਨਹੀਂ ਦੇਵਾਂਗੇ, ਢਿੱਲੋਂ ਸਾਹਿਬ ਬਿਲਕੁਲ ਬੋਲਣ ਵੀ ਨਹੀਂ ਦਿੱਤਾ। ਸੁਣ ਲੈ ਮੇਰੀ ਗੱਲ। ਡੱਲੇਵਾਲ ਕਹਿੰਦਾ ਵੀ ਰਾਜਨੀਤਿਕ ਲਿਜਾਣੇ ਕਿ ਨਹੀਂ ਲਿਜਾਣੇ, ਤਾਂ ਇਹਨੇ ਲੱਖਾ ਕੇ ਬੋਲਣ ਦਿੱਤਾ। ਉਹ ਵੀ ਉਹਨੇ ਸਾਡੇ ਨਾਲ ਇਲੈਕਸ਼ਨ ਲੜੀ ਹੈ। ਮਾਤਲ ਲੱਖੇ ਸਿਧਾਣੇ ਨੇ ਅਸੀਂ ਟਿਕਟ ਦਿੱਤੀ, ਲੈ ਲਓ, ਯਾਦ ਕਹਿ ਦੋ ਸਾਤੋਂ ਬਾਹਰ ਹੋ ਕੇ ਲੜ ਲਿਆ, ਉਹ ਲੜੀ ਹੈ। ਲੱਖਾ ਤਾਂ ਇਸ ਚੀਜ਼ ਨੂੰ ਮੰਨਦੇ ਨਹੀਂ, ਕਹਿੰਦਾ ਮੈਂ SSM ਦਾ ਹਿੱਸਾ ਹੀ ਹੈ। ਨਹੀਂ ਜਾਂ ਨਾ ਸਾਡਾ ਹਿੱਸਾ ਨਾ ਹੋਵੇ ਕਿ ਫਿਰ ਸਾਡੇ ਹਿੱਸੇ ਵਾਲੇ ਜਿਹੜੇ ਰਾਜਨੀਤਿਕ ਉਹ ਨਹੀਂ ਉੱਥੇ ਡੱਲੇਵਾਲ ਸੱਦਣੇ। ਉਹ ਲੱਖਾ ਇਲੈਕਸ਼ਨ ਤਾਂ ਲੜੀ ਹੈ ਨਾ, ਉਹਨੂੰ ਕਿਉਂ ਬੋਲਣ ਦਿੱਤਾ? ਮਤਲਬ ਉਹ ਸਾਰੀ ਮੈਂ ਕਹਿੰਦਾ ਅਗਵਾਈ ਕਰ ਰਿਹਾ ਅੰਦੋਲਨ ਦੀ, ਇਸ ਵਕਤ ਨਾਲ ਰਹਿੰਦਾ। ਲੱਖੇ ਦਾ ਵੀ ਵਿਰੋਧ ਹੋਇਆ? ਨਹੀਂ ਮੈਂ ਤਾਂ ਡੱਲੇਵਾਲ ਤੇ ਸਵਾਲ ਹੈ ਮੇਰਾ। ਵਿਰੋਧ ਤਾਂ ਨੌਜਵਾਨ ਥੱਲੇ ਕਰਦੇ, ਉਹ ਅੱਡ ਗੱਲ ਹੁੰਦੀ ਹੈ ਵੀ ਉਹ ਕਿਉਂ ਬੋਲਿਆ। ਏਕਤਾ ਦਾ ਜੇ ਭਗੌੜਾ ਹੈ
ਮੈਨੂੰ ਕਹਿਣਾ ਪਊਗਾ ਡੱਲੇ ਵਾਲਾ, ਅਸੀਂ ਭਗੌੜੇ ਨਹੀਂ ਹੈਗੇ, ਅਸੀਂ ਹੁਣ ਵੀ ਏਕਤਾ ਚਾਹੁੰਦੇ ਹਾਂ। ਏਕਤਾ ਮੈਂ ਫਿਰ ਐਤਕੀ ਵਾਲੀ ਮੀਟਿੰਗ 'ਚ ਮੈਂ ਪੂਰਾ ਮੱਥ ਕੇ ਗਿਆ, ਮੈਨੂੰ ਬੜੀ ਵੱਡੀ ਚਿੰਤਾ ਵੀ ਵੱਡਾ ਅੰਦੋਲਨ ਚੱਲ ਪਿਆ, ਜੇ ਏਕਤਾ ਨਹੀਂ ਹੁੰਦੀ ਅੰਦੋਲਨ ਨਹੀਂ ਜਿੱਤ ਸਕਦੇ। ਮੈਂ ਸਮਝ ਲੈ ਪੂਰੀ ਕਰਕੇ ਗੱਲ ਮੈਂ ਕਰਕੇ ਗੱਡੀ ਜਿਹੜੇ ਛੋਟਾ ਭਾਈ ਮੈਨੂੰ ਕਹਿੰਦਾ ਕੀ ਮੱਥ ਕੇ ਆਇਆ, ਮੈਂ ਕਿਹਾ ਮੈਂ ਇੱਕ ਗੱਲ ਮੱਥ ਕੇ ਆਇਆ ਜੀ, ਕਮੇਟੀ ਬਣ ਗਈ, ਕਮੇਟੀ ਏਕਤਾ ਕਰ ਲੂਗੀ, ਏਕਤਾ ਕਰਕੇ ਉਹ ਅੰਦੋਲਨ ਚੱਲੀ ਜਾਊ, ਅੰਦੋਲਨ ਕੋਈ ਹਟਾਉਣਾ ਨਹੀਂ। ਕਿਉਂ ਜੇ ਇੱਕ ਅੰਦੋਲਨ ਸਾਡਾ ਵਿੱਢਿਆ ਸੀ, ਥੋੜ੍ਹੀ ਵੀ ਥੱਲੇ ਲਾਉਣਾ ਬੰਦਾ ਅੰਦੋਲਨ ਪਿੱਛੇ ਹਟਾਉਣਾਗਾ। ਤਾਂ ਕਹਿੰਦਾ ਵੀ ਕੀ ਕਹੇਗਾ, ਮੈਂ ਕਮੇਟੀ 'ਤੇ ਜ਼ੋਰ ਦਿਓ। ਜੋ ਮੇਰੀ ਵਾਰੀ ਆਈ ਮੈਂ 30 ਕੁ ਬੰਦਿਆਂ ਬਾਅਦ ਬੋਲਿਆ ਮੰਨਦੀ ਹੈ ਸਾਡੇ ਆਗੂਆਂ ਦਾ, ਕਹਿੰਦੇ ਰੂਲ ਸਿੰਘ ਤੂੰ ਦੱਸ। ਮੈਂ ਕੁਛ ਨਹੀਂ ਕਹਿਣਾ ਵੀ ਕੀ ਕਰਨਾ, ਮੈਂ ਕਮੇਟੀ ਦੇ ਹੱਕ 'ਚ ਸੀਨੀਅਰ ਲੀਡਰਾਂ ਦੀ ਕਮੇਟੀ ਬਣਾ ਦੂੰ ਅਤੇ ਜਾ ਕੇ ਡੱਲਿਆਂ ਨਾਲ ਗੱਲ ਕਰਨ, ਡੱਲਿਆਂ ਗੱਲ ਕਰਕੇ ਫਿਰ ਆਪਾਂ 2 ਮੀਟਿੰਗਾਂ ਸੱਦੀਏ, ਅੰਦੋਲਨ ਇਹ ਚੱਲਦਾ ਰਹੂ। ਜੇ ਆਪਣਾ ਇਹ ਫੈਸਲਾ ਹੋ ਜਾਂਦਾ ਵੀ ਸਾਰੇ ਜਿਹੜੇ ਕਿਤੇ ਰਸਤੇ ਘੇਰਨੇ ਨੇ ਇਸ ਨੂੰ ਘੇਰ ਲਾ ਕੇ ਕੋਈ ਫਰਕ ਨਹੀਂ ਪੈਂਦਾ, ਸਾਰੇ ਸਰਬਸੰਮਤੀ ਹੋ ਗਈ ਉਸ ਗੱਲ 'ਤੇ, ਕਮੇਟੀ ਬਣ ਗਈ। ਕਮੇਟੀ ਦੇ ਵਿੱਚ ਸੀਨੀਅਰ ਲੀਡਰਸ਼ਿਪ ਸੀ ਪਾਤੇ। ਹੁਣ ਇੱਕ ਤਾਂ ਉਹਨਾਂ ਨੇ ਸਾਡੀ ਲੀਡਰਾਂ ਨੇ ਗੱਲ ਕਰਨੀ ਹੈ ਵੀ ਕਿੰਨਾ ਛੇਤੀ ਕਰ ਸਕਦੇ। ਇੱਕ ਮੈਂ ਤੁਹਾਡੇ ਰਾਹੀਂ ਵੀ ਕਹਿਣਾ 5 ਮੈਂਬਰੀ ਕਮੇਟੀ ਡੱਲੇਵਾਲ ਸਾਹਿਬ ਨੇ ਵੀ ਬਣਾਈ ਹੋਈ ਹੈ ਗੱਲਬਾਤ ਵਾਸਤੇ। ਉਹ ਡੱਲੇਵਾਲ ਉਹਨਾਂ ਨੂੰ ਆਦੀ 5 ਮੈਂਬਰੀ ਕਮੇਟੀ ਕਹਿੰਦੇ 5-6 ਉਹਨਾਂ ਨੇ ਮਰ ਜਾ ਕੇ ਉਹਨਾਂ ਨਾਲ ਗੱਲ ਕਰ ਲਓ ਤਾਂ ਏਕਤਾ ਹੋ ਸਕਦੀ ਹੈਗੀ। ਇਹੀ ਜਦੋਂ ਮੁੰਡੇ ਦੀ ਡੈਥ ਹੁੰਦੀ ਆ, ਮੁੰਡਾ ਅੱਜ ਸ਼ੁਭਕਰਮਨ ਜਿਹੜਾ ਕਿ ਵੱਲੋਂ ਦਾ ਹੈਗਾ, ਤੁਹਾਡੇ ਇਲਾਕੇ ਦਾ ਹੈਗਾ ਉਹ ਮੁੰਡਾ, ਉਹ ਅੱਜ 5 ਦਿਨ ਹੋ ਗਿਆ ਪੋਸਟਮਾਰਟਮ ਨਹੀਂ ਹੋ ਰਿਹਾ ਉਹਦਾ, ਉਸ ਨੂੰ ਲੈ ਕੇ ਤੁਹਾਡੀ ਕੀ ਵਿਚਾਰ ਆ, ਤੁਹਾਡਾ ਕੀ ਸਟੈਂਡ ਆ ਉਸ ਡੈਥ ਦੇ ਉੱਪਰ ਜਿਹੜਾ ਮੁੰਡਾ ਉੱਥੇ ਲੜਦਾ ਸ਼ਹੀਦ ਹੋ ਗਿਆ? ਮੇਰਾ ਖਿਆਲ ਹੈ ਮੈਂ ਭਗਵੰਤ ਨੇ, ਮੁੱਖ ਮੰਤਰੀ ਨੇ ਇਸ ਅੰਦੋਲਨ ਦੇ ਵਿੱਚ ਵਿਚੋਲਗੀ ਕਰੀ ਹੈ। ਇੱਕ ਤਾਂ ਵਿਚੋਲਗੀ ਉਹਨੇ ਇਹ ਤਰੀਕੇ ਦੀ ਕਰਦਾ ਹੋਵੇ ਵੀ ਕਿਸਾਨਾਂ ਦੀਆਂ ਮੰਗਾਂ ਮੰਨੀ ਹੋ ਜਾਣ, ਇੱਕ ਵਿਚੋਲਗੀ ਸ਼ਾਇਦ ਐ ਕਰੀ ਜਾਂਦਾ ਵੀ ਕਿਸਾਨਾਂ ਨੂੰ ਕਟਾ ਕੇ ਲਿਆਵਾਂ ਸੈਂਟਰ ਸਰਕਾਰ ਤੋਂ, ਵੀ ਮੇਰੇ ਸਿਰ ਗੱਲ ਨਾ ਲੱਗੇ ਉੱਥੇ ਕੁੱਟੇ ਜਾਣ। ਮੇਰਾ ਖਿਆਲ ਹੈ ਭਗਵੰਤ ਪੰਜਾਬ ਦਾ ਮੁੱਖ ਮੰਤਰੀ ਇਹ ਰਣਨੀਤੀ ਕਰੇ। ਉਹਨੇ ਉਹਦੀ ਐਲਾਨ ਕਰਤਾ ਸੀ, ਕਹਿੰਦਾ ਮੈਂ ਪਰਚਾ ਦਰਜ ਕਰੂੰ, ਫਿਰ ਡੇਰ ਕਿਉਂ ਕਰੀਏ? ਮਤਲਬ ਮੁੱਖ ਮੰਤਰੀ ਪਰਚਾ ਦਰਜ ਕਰਾ ਸਕਦਾ ਹੈਗਾ, ਠੀਕ ਹੈ। ਅਸੀਂ ਤਾਂ ਕੋਈ ਜਾ ਕੇ ਸਿੱਧਾ ਸਾਡੇ ਤੋਂ ਪਾਵਰ ਨਹੀਂ ਕੋਈ, ਅਸੀਂ ਪਰਚਾ ਦਰਜ ਕਰ ਦਾਂਗੇ। ਤਾਂ ਮੁੱਖ ਮੰਤਰੀ ਕਿਉਂ ਨਹੀਂ ਪਰਚਾ ਦਰਜ ਕਰਾਉਂਦਾ? ਮੈਂ ਪੁੱਛਣਾ ਚਾਹੁੰਦਾ ਉਹਨੂੰ, ਮਤਲਬ ਕਰਦਾ ਵੀ ਕਰਾਵੇ ਕਿ ਵੀ ਕਰੋ ਪਰਚਾ ਦਰਜ, ਪਰਚਾ ਹੋ ਜੇ ਨਾ ਉਹ ਨਾ ਗ੍ਰਹਿ ਬਣਾ ਸ਼ਾਹ ਨੂੰ ਫੜ ਸਕਦਾ ਕੋਈ, ਨਾ ਹਰਿਆਣੇ ਦੇ ਮੁੱਖ ਮੰਤਰੀ ਨੂੰ ਫੜ ਸਕਦਾ, ਨਾ ਉਹਨਾਂ ਦਾ ਜਿਹੜਾ ਸਟੇਟ ਦਾ ਗ੍ਰਹਿ ਮੰਤਰੀ ਉਹਨੂੰ ਫੜ ਸਕਦਾ। ਪਰ ਜਿਹੜੇ ਜਿੱਦੇ ਮੇਰੇ ਪੁੱਤ ਕੁਰਸੀ ਤੇ ਨਾ ਹੋਏ, ਵਿਰੋਧੀ ਧਿਰ ਹੋਈ, ਉਹਦੇ ਸਿੱਖਾਂ ਦੇ ਮਗਰ ਹੋਣਗੇ ਜਾਂ ਭਗਵੰਤ ਪਰਚਾ ਦਰਜ ਕਰ। ਤੁਸੀਂ ਕੀ ਚਾਹੁੰਦੇ ਹੋ ਵੀ ਪੁਲਿਸ ਵਰਸਜ ਪੁਲਿਸ ਹੋ ਜੇ? ਪੁਲਿਸ ਕਿਵੇਂ? ਕਿਉਂਕਿ ਪਰਚਾ ਦਰਜ ਹੋਵੇ, ਪਰਚਾ ਦਰਜ ਹੋਊਗਾ। ਅਸੀਂ ਪੁਲਿਸ ਤੇ ਨਹੀਂ ਕਰਾਉਂਦੇ, ਮੇਰੀ ਗੱਲ ਤਾਂ ਹੁਣ ਅਸੀਂ ਪੁਲਿਸ ਤੇ ਪਰਚਾ ਨਹੀਂ ਦਰੂਗੇ। ਅਸੀਂ ਤਾਂ ਗ੍ਰਹਿ ਮੰਤਰੀ ਪੁਲਿਸ ਦਾ ਫੌਜ ਦਾ ਮਾਲਕ ਹੁੰਦਾ, ਚਾਹੇ ਉਹ ਸਟੇਟ ਦਾ ਹੋਵੇ ਚਾਹੇ ਉਹ ਸੈਂਟਰ ਦਾ ਹੋਵੇ। ਅਸੀਂ ਕਿਸੇ ਪੁਲਿਸ ਵਾਲੇ ਉਹਦਾ ਹੁਕਮ ਨਾਲ ਗੋਲੀ ਚਲਾਈ ਹੋਊ, ਜੇ ਚਲਾਈ ਹੋਊਗੀ, ਮੇਰਾ ਜਿੱਥੋਂ ਤੱਕ ਮੈਂ ਗੱਲ ਕਹਿਣਾਗਾ ਜਿਹੜਾ ਮਤਲਬ ਸਾਡਾ ਕੰਮ ਵਾਲਾ ਬੰਦਾ। ਅਜੇ ਤੱਕ ਤਾਂ ਪੋਸਟਮਾਰਟਮ ਹੀ ਨਹੀਂ ਹੋਇਆ, ਤੁਸੀਂ ਕਿਵੇਂ ਸ਼ੋਅ ਕਰ ਸਕਦੇ ਗੋਲੀ ਲੱਗ ਕੇ ਬੰਦਾ? ਜੇ ਉਹ ਪਰਚਾ ਦਰਜ ਕਰਦੇ ਮੁੱਖ ਮੰਤਰੀ ਹੋ ਜੂਗਾ ਉਸ ਦੀ। ਜੇ ਉਹਨੇ ਕਰੋੜ ਰੁਪਈਆ ਦਾ ਵੀ ਐਲਾਨ ਕਰਤਾ, ਮੈਂ ਕਿਹਾ ਵੀ ਚੰਗੀ ਗੱਲ ਹੈ, ਚੱਲ ਪਰਿਵਾਰ ਨੂੰ ਸਹਾਇਤਾ ਤਾਂ ਮਿਲੀ, ਬੱਚੇ ਰੋਟੀ ਖਾਂਦੇ ਰਹਿ ਜਾਣਗੇ, ਭੈਣਾਂ ਬਹਿਆਂ ਜਾਣਗੀਆਂ। ਜੇ ਮੁੱਖ ਮੰਤਰੀ ਪਰਚਾ ਦਰਜ ਕਰਵਾ ਦੇ ਤਾਂ ਮਸਲਾ ਹੱਲ ਹੋ ਗਿਆ। ਕਿ ਉਹ ਤਾਂ ਕਿਤੇ ਇਹ ਤਾਂ ਨਹੀਂ ਹੈਗਾ ਵੀ ਇਸ ਵਾਰ ਗਾਤਰਿਆਂ ਵਾਲੇ ਅਗਵਾਈ ਕਰ ਰਹੇ ਆ, ਕਾਮਰੇਡ ਵਰਸ ਸਿੱਖ ਵਾਲਾ ਮੁੱਦਾ ਜਿਹੜਾ ਚੱਲਿਆ ਪਿਛਲੇ ਅੰਦੋਲਨ 'ਚ, ਇਹ ਤਾਂ ਨਹੀਂ ਕਿਤੇ ਮਨ ਦੇ ਵਿੱਚ ਕੋਈ ਵਿਚਾਰਧਾਰਾ ਆ ਰਹੀ ਵੀ ਇਸ ਵਾਰ ਤਾਂ ਕੇਸਰੀ ਝੰਡਿਆਂ ਦੀ ਅਗਵਾਈ ਥੱਲੇ ਅੰਦੋਲਨ ਲੜਿਆ ਜਾ ਰਿਹਾ? ਢਿੱਲੋਂ ਮੰਝੇ ਤੇਰੇ ਦੇ ਸਵਾਲ ਕਰਨਾ ਪੁੱਠੇ ਸਵਾਲ ਕਰਨੇ ਬਹੁਤ ਮਾੜੀ ਗੱਲ ਹੁੰਦੀ ਹੈ ਪੱਤਰਕਾਰ ਨੂੰ। ਨਹੀਂ ਅਸੀਂ ਨਹੀਂ ਅਸੀਂ ਤਾਂ ਸਵਾਲ ਪੁੱਛ ਰਹੇ ਹਾਂ। ਨਹੀਂ ਤੁਸੀਂ ਜਿਹੜਾ ਲਫ਼ਜ਼ ਵਰਤਿਆ ਹੈ, ਕੀ ਵਰਤਿਆ ਦੁਬਾਰੇ ਵਰਤ ਵੀ ਉਹ ਅਗਵਾਈ ਕਰ ਰਹੇ ਨੇ? ਨਹੀਂ ਇਸ ਵਾਰ ਨਹੀਂ ਇਹ ਜਿਹੜੀ ਗੱਲ ਉੱਥੇ ਸਾਡੇ ਸਵਾਲ ਨਹੀਂ, ਲੋਕਾਂ ਦੇ ਨਹੀਂ ਮੈਨੇ ਆਦਲ ਜਿਹੜੀ ਪੱਤਰਕਾਰੀ ਵਿਗਾੜ ਰਹੀ ਹੈ ਸਾਰੇ ਕੰਮ ਨੂੰ, ਉਹਨਾਂ ਦੇ ਸਵਾਲ ਨੇ। ਤੂੰ ਸਿੱਖਾਂ ਬਾਰੇ ਇਹ ਗੱਲ ਬੋਲਣ ਦਾ ਕੀ ਮਤਲਬ? ਜਿਹੜੀ ਗੱਲ ਤੁਸੀਂ ਬੋਲੀ ਹੈ। ਨਹੀਂ ਮੈਂ ਇੱਕ ਗੱਲ ਕਹਿਣਾ, ਜਿਹੜੀ ਲੋਕ ਗੱਲ ਕਰਦੇ ਨੇ ਤੁਸੀਂ ਲੋਕਾਂ ਦੇ ਨਾਲ ਅਸੀਂ ਨਹੀਂ ਤੂੰ ਮੇਰੀ ਗੱਲ ਸੁਣ ਲੈ। ਜਿਹੜਾ ਸਾਡੇ ਕਾਮਰੇਡਾਂ ਚੋਂ ਕੋਈ ਸਿੱਖਾਂ ਦੇ ਖਿਲਾਫ ਬੋਲੂ, ਉਹ ਕੋਈ ਕਾਮਰੇਡ ਹੀ ਨਹੀਂ, ਮੈਂ ਉਹਨੂੰ ਕੋਈ ਕਾਮਰੇਡ ਹੀ ਨਹੀਂ ਮੰਨਦਾ। ਜਿਹੜਾ ਕੋਈ ਸਿੱਖਾਂ ਚੋਂ ਮਤਲਬ ਕਾਮਰੇਡਾਂ ਦੇ ਖਿਲਾਫ ਬੋਲੂ, ਮੈਂ ਉਹਨੂੰ ਕੋਈ ਸਿੱਖ ਨਹੀਂ ਮੰਨਦਾ। ਉਹ ਸਰਕਾਰ ਦੇ ਟੌਟ ਬੰਦੇ ਨੇ, ਸਰਕਾਰ ਪੱਖੀ ਨੇ, ਉਹ ਸਾਡੇ ਅੰਦੋਲਨਾਂ ਨੂੰ ਖਰਾਬ ਕਰਨਾ ਚਾਹੁੰਦੇ ਨੇ। ਮਤਲਬ ਅਸੀਂ ਕਿਸੇ ਧਰਮ ਦੇ ਖਿਲਾਫ ਬੋਲੀਏ, ਕਿੰਨੀ ਮਾੜੀ ਗੱਲ ਹੈ, ਕਿਉਂ ਬੋਲਣਾ ਚਾਹੀਦਾ? ਅਸੀਂ ਸਤਿਕਾਰ ਨਾਲ ਘੱਡੀ ਹੋਈ ਹੈ, ਆਪਾਂ ਕਹਿ ਸਕਦੇ ਵੀ ਇੱਕ ਸਿੱਖ ਕੌਮ ਹੈ, ਸਿੱਖ ਕੌਮ ਬਾਰੇ ਬੋਲ ਸਕਦੇ ਹਾਂ। ਉਹ ਤੁਸੀਂ ਬਹੁਤ ਕਲੋਟਾ ਲਫ਼ਜ਼ ਬੋਲਿਆ, ਤੁਹਾਡਾ ਆ ਗਿਆ, ਮੈਂ ਨਹੀਂ ਦੁਬਾਰੇ ਕਹਿਣਾ ਚਾਹੁੰਦਾ। ਕਿਵੇਂ ਜਿਹੜਾ ਤੁਸੀਂ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਆ, ਉਸ ਤੇ ਵੀ ਥੋੜਾ ਸਪਸ਼ਟੀਕਰਨ ਲੈ ਲਈਏ। ਬੜੇ ਸਵੱਬ ਦੇ ਨਾਲ ਸਮਾਂ ਮਿਲਿਆ, ਜਿਹੜੀ ਵੀਡੀਓ ਨੂੰ ਲੈ ਕੇ ਤੁਹਾਡੇ ਮਨ 'ਚ ਵੀ ਗੁੱਸਾ ਹੈਗਾ ਵੀ ਵੀਡੀਓ ਕੱਟ ਕੇ ਕਿਉਂ ਪਾਈ? ਇੱਕ ਰਾਸ਼ਨ ਵੇਚਣ ਵਾਲੀ ਵੀਡੀਓ ਜਿਹੜੀ ਉਹ ਕੀ ਆ, ਪੂਰਾ ਸੱਚ ਕੀ ਆ? ਪੂਰਾ ਮੈਂ ਜਮਾ ਚਲਾ ਦੀ ਜਿੱਥੇ ਕੋਈ ਪਰਵਾਹ ਨਾ ਕਰੀ। ਮੇਰਾ ਖਿਆਲ ਤੁਸੀਂ ਜੰਮੇ ਨਹੀਂ ਹੋਵੋਗੇ ਜਦੋਂ ਗਵਰਨ ਦਾ ਘਰੋਂ ਕਰਿਆ ਸੀ।
ਮੇਰੇ ਖਿਆਲ ਮਕਸਦ ਉਦੋਂ ਗਵਾਈ ਲੱਖੋਵਾਲ, ਭਵਿੰਦਰ ਮਾਨ, ਰਾਜੇਵਾਲ, ਮਤਲਬ ਮਨਜੀਤ ਕਾਦੀਆਂ ਤੇ ਗੁਰਬਚਨ ਸਿੰਘ ਭਾਮੀਆ, ਇਹ ਸਾਡੇ ਲੀਡਰ ਗਵਾਈ ਗਏ। ਇਹ ਗਵਰਨਰ ਘੇਰਿਆ ਸੀ ਲੈ ਉਦੋਂ ਵੀ ਅਸੀਂ 3-4 ਮੰਗਾਂ ਲੈ ਕੇ ਗਏ ਸੀ। ਮੈਂ ਤਾਂ ਉਦੋਂ ਸਮਝ ਲਓ 2 ਰੁਪਈਆਂ ਦਾ ਮੈਂਬਰ ਸੀ ਜਥੇਬੰਦੀ ਦਾ। ਉਦੋਂ ਅਸੀਂ ਇੱਕ ਤਾਂ ਕਿਹਾ ਸੀਗਾ ਵੀ ਸਭ ਤੋਂ ਚੁੰਗੀ ਲਈ ਜਾਂਦੀ, ਕਿਉਂ ਲਈ ਜਾਂਦੀ ਹੈ, ਨਰਮੇ ਪਕਾ ਤੇ ਸਭ ਤੋਂ ਚੁੰਗੀ ਲੈਂਦੇ ਹੁੰਦੇ। ਇੱਕ 300 ਕਰੋੜ ਰੁਪਇਆ ਸਾਡਾ ਖਾਲਾ ਸੀ। ਇੱਕ ਸਾਡੇ ਅਸੀਂ ਬਿਜਲੀ ਦੇ ਬਿੱਲ ਬੰਦ ਕਰੀ, ਸਾਡੇ ਕਨੈਕਸ਼ਨ ਕੱਟੇ ਜਾਂਦੇ ਸੀਗੇ। ਇੱਕ ਸਾਨੂੰ ਕਰਜ਼ੇ 'ਚ ਫੜ ਕੇ ਅੰਦਰ ਬੰਦ ਕੀਤਾ ਸੀ। ਜੋ ਗਵਰਨਰ ਕਰੋਗੇ ਬਾਗ ਦੇ ਗਵਰਨਰ 2-3 ਮੀਟਿੰਗਾਂ ਹੋਈਆਂ ਸਾਡੇ ਲੀਡਰਾਂ ਦੀਆਂ। ਉਹ ਕਹਿੰਦਾ ਜਿੰਨਾ ਚੱਕਰੇ ਗਵਰਨਰੀ ਰਾਜ ਰਹੂਗਾ 4 ਗੱਲਾਂ ਤੁਹਾਨੂੰ ਕੁਛ ਨਹੀਂ ਕੋਈ ਕਹੂਗਾ। ਜਿੱਦੇ ਕੋਈ ਸਰਕਾਰ ਬਣ ਗਈ, ਮੈਂ ਮਾਫ ਨਹੀਂ ਕਰ ਸਕਦਾ ਕੋਈ ਚੀਜ਼। ਜਿੱਦੇ ਸਰਕਾਰ ਬਣ ਗਈ ਉਹਦੇ ਅੱਗੇ ਥੋੜਾ ਸਰਕਾਰ ਨਾਲ ਸਮਝੌਤਾ ਹੋ ਜਾਊਗਾ। ਤੇ ਰਾਜਨੀਤਿਕ ਲੋਕਾਂ ਨੇ ਜੋ ਕਾਲੀ ਹੁਣ ਕਾਂਗਰਸ ਸੀ, ਇਹ 4 ਦਿਨ ਹੋਰ ਬੈਠੇ ਰਹਿੰਦੇ ਜੀ। ਇਹ ਜੀ ਮਹੀਨਾ ਹੋਰ ਬੈਠੇ, ਪਿਛਲੇ ਅੰਦੋਲਨ ਵਾਰੀ ਹੋਇਆ ਵੀ ਮੇਰੀ ਗੱਲ ਤਾਂ ਸੁਣ, ਬੈਠੇ ਰਹਿੰਦੇ ਜੀ। ਉੱਥੇ ਉਦੋਂ ਕੁਛ ਰਾਸ਼ਨ ਬਚ ਗਿਆ ਸੀਗਾ, ਠੀਕ ਹੈ ਨਾ ਗੱਲ। ਮੈਂ ਉਹ ਗੱਲ ਕਹੀ ਸੀ ਵੀ ਉਹ ਰਾਸ਼ਨ ਸੀ, ਮੈਂ ਹੁਣ ਵੀ ਨਹੀਂ ਮੁੱਕਰਦਾ ਸੀ, ਵੇਚ ਕੇ ਆਇਆ ਕਰਕੇ ਮਤਲਬ ਉੱਥੇ ਵੇਚ ਕੇ। ਮੈਂ ਕਹਿੰਦਾ ਸਾਰੀ ਵੀਡੀਓ ਪਾ ਦੇ, ਮੈਨੂੰ ਕੋਈ ਇਤਰਾਜ਼ ਨਹੀਂ ਜਸਕਬੀਰ ਤੇ, ਸਾਰੀ ਵੀਡੀਓ ਪਾ ਦੇ। ਪਰ ਉਹਨੇ ਕੱਟ ਕੇ ਕੱਲੀ ਪਾਈ ਕਿ ਯਾਰ ਪੈਸੇ ਕਮਾਉਣ ਦੇ ਮਾਰੇ। ਅੱਗੇ ਉਹ ਮੈਂ ਕਹਿੰਦਾ ਹੁੰਦਾ, ਮੇਰੀ ਗੱਲ ਤਾਂ ਸੁਣ, ਗੁੱਸਾ ਨਾ ਹੁਣ ਮੇਰੀ ਗੱਲ ਕਰਿਓ ਗੱਲ ਦਾ। ਅੱਗੇ ਮੇਰੀ ਗੱਲ ਤਾਂ ਸੁਣ, ਜਿਹੜਾ ਜੱਟ ਨਹੀਂ ਮੇਰੀ ਗੱਲ ਸੁਣ, ਜਿਹੜਾ ਜੱਟ ਘੋੜੀ ਰੱਖਦਾ ਐਂ ਕਹਿੰਦੇ ਜੱਟ ਘੋੜੀ ਉਹ ਰੱਖ ਸਕਦਾ ਜਿਹੜਾ ਇੱਕ ਹੱਥ ਦੀ ਕਮਾਈ ਘੋੜੀ ਨੂੰ ਖਵਾਊਗਾ। ਅੱਜ ਬਣਾ ਕੇ ਚੈਨਲ ਹਰ ਇੱਕ ਕੋਲੇ ਵੱਡੀਆਂ ਵੱਡੀਆਂ ਗੱਡੀਆਂ ਹੈ, ਫਿਰ ਵੈਸੇ ਹੀ ਬਣਦੇ ਨਾ, ਹੋਰ ਕੀ ਬਣਦਾ, ਪੁੱਠੀਆਂ ਸਿੱਧੀਆਂ ਗੱਲਾਂ ਕਹਾ ਕੇ। ਸੁਖਬੀਰ ਕੋਲੇ ਵੀ ਗੱਡੀ ਹੈ, ਮਤਲਬ ਜੇ ਆਪਾਂ ਕਹ ਲਈਏ, ਸੁਖਬੀਰ ਮਤਲਬ ਹੋਰ ਦਾ ਸੌਕਲੀ ਬਾਹੀ ਤਾਂ ਕਰਦਾ ਨਹੀਂ, ਮੈਨੂੰ ਲੱਗਦਾ ਉਹ ਲੱਗਣ ਤੇ ਮੇਰੇ ਵਰਗੇ ਬੁੱਢੇ ਲੀਡਰਾਂ ਦੀਆਂ ਤੋੜ ਕੇ ਪਾਉਣੀਆਂ ਤੇ ਫਿਰ ਉਹਨੇ ਚੱਲਣਾ, ਫਿਰ ਗੁੱਸਾ ਤਾਂ ਆਊਗਾ ਹੀ। ਮੈਂ ਕਹਿੰਦਾ ਸਾਰੀ ਵੀਡੀਓ ਪਾ ਦੇ, ਚਲੋ ਮੈਨੂੰ ਕੋਈ ਗੁੱਸਾ ਨਹੀਂ ਹੋਊਗਾ, ਸਾਰੀ ਸੁਣੇ। ਹੁਣ ਮੱਕੜ ਹੈ, ਸੀਨੀਅਰ ਲੀਡਰ ਹੈ, ਸਿਆਣਾ ਪੈਣਾ ਬੰਦਾ, ਫਿਰ ਕਦੇ ਮੂਹਰੇ ਕਰਦਾ। ਰੂਦੂ ਕਹਿੰਦਾ ਵੀ ਰਾਥਲ ਵੇਚਿਆ, ਤੂੰ ਮੇਰੇ ਨਾਲ ਗੱਲ ਕਰ ਲੈਗਾ, ਵੇਚਿਆ ਤਾਂ ਹੈ ਨਾ। ਫਿਰ ਮੈਂ ਕਦੋਂ ਕਹਿੰਦਾ ਵੀ ਉਹ ਚ ਹੋਇਆ, ਮਤਲਬ ਨਹੀਂ ਖੜ ਜਾ ਮੇਰੀ ਗੱਲ ਤਾਂ ਸੁਣ ਵੀ ਉਹ ਪੁਰਾਣਾ ਅੰਦੋਲਨ ਹੈ। ਮੈਨੂੰ ਮੱਕੜ ਪੁੱਛ ਲਈ ਪ੍ਰਧਾਨ ਜੀ ਕਦੋਂ ਗੱਲ ਹੋਈ ਹੈ, ਨਹੀਂ ਉਹ ਜੋੜਦੇ ਨੇ ਇਸ ਨਾਲ, ਇਸ ਨਾਲ ਦਿੱਲੀ ਵਾਲੇ ਅੰਦੋਲਨ ਨਾਲ ਦਿਖਾਉਂਦੇ ਨੇ ਵੀ ਉਹਦੇ ਨਾਲ ਜੋੜ ਦਈਏ। ਮੈਂ ਕਹਿੰਦਾ ਉਹਦੇ ਨਾਲ ਜੁੜ ਜੇ ਗੱਲ, ਸਾਨੂੰ ਕੀ ਇਤਰਾਜ਼ ਹੈ ਉਸ ਗੱਲ। ਇਹਦੇ ਚੋਂ ਕੀ ਕੁਝ ਵੇਚਤਾ? ਕੁਛ ਨਹੀਂ ਵੇਚ, ਕੀ ਵੇਚਣਾ ਸੀਗਾ? ਕਿੰਨੇ ਕੁ ਪੈਸਿਆਂ ਦਾ ਵੀ ਕਾਫੀ ਰੌਲਾ ਨਾ, ਕੋਈ ਰੌਲਾ ਨਹੀਂ। ਕੱਦੇ ਪਿਆ ਦੱਸੋ, ਜਿਹੜੇ ਕਹਿੰਦੇ ਪਿਛਲੇ ਅੰਦੋਲਨ ਦੇ ਵਿੱਚ ਪੈਸੇ ਇਕੱਠੇ ਹੋਏ ਸੀ ਉਹਨਾਂ ਦਾ ਹਜੇ ਹਿਸਾਬ ਕਿਤਾਬ? ਬਿਲਕੁਲ ਸਾਰਾ ਹਿਸਾਬ ਕਿਤਾਬ ਸਾਡੇ ਕੋਲੇ, ਸਾਡੇ ਸਾਰਾ ਹਿਸਾਬ। ਕਿੰਨੇ ਕੁ ਪੈਸੇ ਇਕੱਠੇ ਹੋ ਗਏ? 7 ਕਰੋੜ ਰੁਪਇਆ ਇਕੱਠਾ ਸੀ। 6 ਕਰੋੜ ਲੱਗ ਗਿਆ, ਕਰੋੜ ਹੈਗੇ 6 ਕਰੋੜ ਕਾਹਦੇ ਤੇ ਲੱਗ ਗਿਆ? ਜੋ ਖਰਚਾ ਉੱਥੇ ਜਨਰਲ ਖਰਚਾ ਹੁੰਦਾ ਸੀ, ਮੈਂ ਦਾ ਸਪੀਕਰ ਤੇ ਹੋਰ ਸਾਰੇ ਖਰਚੇ ਹੁੰਦੇ ਸੀ, ਉਹ ਅਸੀਂ ਲਿਸਟ ਜਾਰੀ ਕਰਤੀ ਆ, ਸਾਰੀ ਕਰੀ ਆ, ਸਾਨੂੰ ਕੋਈ ਦਿੱਕਤ ਨਹੀਂ ਇਸ ਗੱਲ ਦਾ ਕੋਈ। ਮੈਂ ਪਰ ਲੋਕ ਤਾਂ ਇਹ ਕਹਿੰਦੇ ਨੇ, ਕਹਿੰਦੇ ਕਿ ਵੀ ਇਹਨਾਂ ਨੇ ਕਿਸੇ ਨੂੰ ਰੋਟੀ ਤੱਕ ਨਹੀਂ ਖਵਾਈ, ਉਹ ਵੀ ਕਾਰ ਸੇਵਾ ਦਾ ਲੰਗਰ ਚੱਲਦੇ ਰਹੇ ਨੇ। ਉਹ ਲੋਕ ਤਾਂ ਮੇਰਾ ਖਿਆਲ ਹੈ ਬਾਬੇ ਨਾਨਕ ਨੂੰ ਨਹੀਂ ਬਖਸ਼ਿਆ ਸੀ। ਮਤਲਬ ਉਹ ਕਹਿੰਦੇ ਕਰਾਹੇ ਪਾਉਂਦਾ ਹੈ, ਲੋਕ ਨਹੀਂ ਕਿਸੇ ਨੂੰ ਬਖਸ਼ਦੇ ਹੁੰਦੇ, ਚੰਗੇ ਕੰਮ ਕਰ ਰਹੇ ਉਹ ਨਹੀਂ ਬਖਸ਼ਦੇ ਹੁੰਦੇ, ਲੋਕ ਬਾਰੇ ਹੁੰਦੇ ਨੇ। ਲੋਕ ਨਹੀਂ, ਬਦਮਾਸ਼ ਸ਼ਰਾਰਤੀ ਉਹ ਨਹੀਂ ਬਖਸ਼ਦੇ, ਸਾਰੇ ਲੋਕ ਨਹੀਂ। ਜਿਹੜੇ ਗਲਤ ਗੱਲਾਂ ਕਰਦੇ ਨੇ ਉਹ ਸ਼ਰਾਰਤੀ ਹੁੰਦੇ, ਹੋਰ ਕੀ ਹੁੰਦੇ ਨੇ? ਜਿਹੜੇ ਸਵਾਲ ਕਰਦੇ ਨੇ ਨਹੀਂ ਸਵਾਲ ਤਾਂ ਕੋਈ ਮੜੀ ਨਹੀਂ। ਮੈਂ ਕਹਿੰਦਾ ਤੂੰ ਮੈਥੋਂ ਕੋਈ ਸਵਾਲ ਪੁੱਛ, ਬਿਲਕੁਲ ਕਹੂੰਗਾ ਸ਼ਰਾਰਤ। ਮੈਂ ਪੱਤਰਕਾਰ ਹੈ, ਸਵਾਲ ਪੁੱਛਣਾ ਤੂੰ ਜਿੰਨਾ ਹੀ ਮੈਥੋਂ ਵਿੰਗਾ ਟੇਢਾ ਪੁੱਛ, ਹੱਕ ਬਣਦਾ ਤੇਰਾ, ਤੈਨੂੰ ਮੌਲਿਕ ਅਧਿਕਾਰ ਹੈ ਤੇਰਾ, ਠੀਕ ਹੈ। ਗੁੱਸਾ ਆਉਂਦਾ ਕਦੇ ਗੁੱਸਾ ਜਦੋਂ ਕੋਈ ਬੰਦਾ ਵਿੰਗਾ ਟੇਢਾ ਕੰਮ ਕਰਦਾ, ਗੁੱਸਾ ਤਾਂ ਆ ਹੀ ਜਾਂਦਾ। ਇਹੀ ਹੈ ਨਾ, ਇਹੀ ਮੈਂ ਸੁਖਬੀਰ ਪੱਤਰਕਾਰਾਂ ਤੇ ਆਉਂਦਾ ਕਦੇ ਗੁੱਸਾ? ਨਹੀਂ ਪੱਤਰਕਾਰ ਪੱਤਰਕਾਰ ਤੇ ਕੋਈ ਗੁੱਸਾ ਨਹੀਂ ਮੇਰਾ, ਨਾ ਕਿਸੇ ਤੇ ਕੋਈ ਹੈਗਾ ਐ ਗੁੱਸਾ। ਮੇਰੀ ਗੱਲ, ਅਸੀਂ ਤਾਂ ਹਰ ਇੱਕ ਦਾ ਉੱਥੇ ਸਤਿਕਾਰ ਕਰਿਆ, ਕੋਈ ਪੱਤਰਕਾਰ ਬਾਕੀ ਕਹਿੰਦੇ ਗੁੱਸਾ ਬਹੁਤ ਹੁੰਦਾ ਰੋਲ। ਨਹੀਂ ਸ਼ੀਸ਼ੇ ਸ਼ੂਸ਼ੇ ਆਪ ਹੀ ਭੰਨ ਦਿੰਦੇ ਨੇ ਗੱਡੀਆਂ। ਨਹੀਂ ਮੈਂ ਕਿਉਂ ਭੰਨੂ? ਪੁਲਿਸ ਵਾਲੇ ਨੇ ਭੰਨਿਆ, ਮੈਂ ਕਿਉਂ ਭੰਨੂਗਾ? ਪੁਲਿਸ ਵਾਲੇ ਨੇ ਭੰਨਿਆ, ਮੈਂ ਕਿਉਂ ਭੰਨੂਗਾ? ਕਹਿੰਦੇ ਗੱਭਰੂ ਖੜ ਜਾ, ਪੁਲਿਸ ਵਾਲੇ ਪਵਾ ਕੇ ਦਿੱਤਾ, ਕਹਿੰਦੇ ਦਿੱਤਾ ਸੀ ਪੁਲਿਸ ਵਾਲੇ ਪਵਾ ਕੇ ਦਿੱਤਾ ਸੀ ਨਹੀਂ ਸ਼ੀਸ਼ਾ ਪਵਾ ਕੇ ਦਿੱਤਾ, ਕਹਿੰਦੇ ਇਹ ਗੱਲ ਸਾਹਮਣੇ ਆਈ। ਨਹੀਂ ਜੇ ਉਹਨਾਂ ਨੇ ਭੰਨੇ ਸਾਹਮਣੇ ਦਾ, ਸਾਹਮਣੇ ਤੋਂ ਛੱਡ ਗੱਲ ਢਿੱਲੋਂ। ਉਹ ਜਦੋਂ ਆਪਣਾ ਲਾਲ ਕਿਲ੍ਹਾ ਨਿਬੜ ਗਿਆ ਸੀ, ਝੰਡਾ ਚੜਾਉਣ ਵਾਲਾ ਸਾਰਾ ਕੁਝ ਹੋ ਗਿਆ ਸੀਗਾ, ਮੇਰੀ ਪਤਾ ਨਹੀਂ ਮੋਦੀ ਗੁਜਰਾਤ, ਸ਼ਾਹ ਗੁਜਰਾਤ, ਡਾਨੀ ਗੁਜਰਾਤ, ਬਾਨੀ ਗੁਜਰਾਤ, ਇੱਕ ਉੱਥੋਂ ਟੀਮ ਲਿਆਂਦੀ। ਟੀਮ ਲਿਆਂਦੀ, ਮੇਰੀ ਗੱਡੀ ਉਸ ਦਿਨ ਉੱਥੇ ਦਿਖਾਤੀ ਉਹਨੇ, ਭੈਣ ਕਿਵੇਂ ਦਿਖਾਈ। ਅੱਛਾ ਮੇਰਾ ਥੋੜੇ ਪੱਤਰਕਾਰ ਨਹੀਂ ਨਾ ਬਿਲਕੁਲ ਵੀ ਨਹੀਂ। ਮੈਂ ਤਾਂ ਜਿਹੜਾ ਰਸਤਾ ਸੀ ਤੈਅ ਕਰੇ ਸੀ ਉੱਥੇ ਗਏ ਸੀਗੇ, ਉੱਥੇ ਕੌਣ ਦੀ ਦਿਖਾਤੀ। ਮੈਂ ਵੀ ਹੈਰਾਨ, ਮੈਨੂੰ ਮੈਂ ਦੇਖੀ ਵੀਡੀਓ, ਮੈਂ ਯਾਰ ਇਹ ਕਿਵੇਂ ਕਰਦੇ ਉਸ ਡੇਟ ਉਹ ਤੇ ਜਿਹੜਾ ਮੇਰੇ ਨਾਲ ਲੀਡਰ ਜਿਹੜਾ ਰਹਿੰਦਾ ਉਹ ਡਰ ਗਿਆ, ਕਹਿੰਦਾ ਵੀ ਤੈਨੂੰ ਹੁਣ ਫੜਨਗੇ। ਮੈਂ ਫੜਨਾ ਫਿਰ ਕਿਉਂ ਜੂਗਾ ਮਤਲਬ, ਤੇ ਕਹਿੰਦਾ ਪੰਜਾਬ ਨਹੀਂ ਜਾਣਾ। ਮੈਂ ਕਿਹਾ ਪਰਸੋਂ ਨੂੰ ਮੈਂ ਤਾਂ ਜਾਊਂਗਾ, ਮੈਂ ਨਹੀਂ ਹਟਦਾ। ਮੈਂ ਸਟੇਜ ਤੋਂ ਬੋਲ ਕੇ ਆਇਆ ਵੀ ਖੱਟਰ ਮੈਂ ਜਾਊਂ ਪਰਸੋਂ ਨੂੰ ਪੰਜਾਬ, ਫੜ ਲਈ ਭਈਏ ਫੜਨਾ ਹੈਗਾ, ਮੈਂ ਪੰਜਾਬ ਹੋਇਆ ਕੋਈ ਟਿੱਕਾ ਨਹੀਂ। ਇਹ ਪ੍ਰੈਸ ਦੇ ਰਾਹੀਂ ਵਿੰਗਾ ਟੇਢਾ ਬਹੁਤ ਜ਼ਿਆਦਾ ਕੁਛ ਕੀਤਾ ਜਾਂਦਾ ਢਿੱਲੋਂ। ਨਹੀਂ ਤੁਹਾਡੀ ਗੱਡੀ ਕਿਵੇਂ ਪਹੁੰਚ ਗਈ ਫਿਰ ਉੱਥੇ? ਪਤਾ ਨਹੀਂ, ਮੈਨੂੰ ਨਹੀਂ ਪਤਾ, ਤੁਹਾਨੂੰ ਜ਼ਿਆਦਾ ਪਤਾ ਹੋਊਗਾ। ਹੁਣ ਮੈਂ ਕੱਲ ਮੇਰੇ ਪੋਤੇ ਨੂੰ ਫੋਨ ਕਰਿਆ ਸੁਖਬੀਰ ਨੇ ਵੀ ਮੈਂ ਹੀ ਨਹੀਂ ਪਾਈ, ਕਿਸੇ ਨੇ ਹੋਰ ਪਾਤੀ। ਹੋਰ ਕਿਵੇਂ ਪਾ ਦੂ? ਮੇਰੀ ਗੱਲ ਤਾਂ ਸੁਣ,
ਮੇਰੀ ਗੱਲ ਸੁਣ ਲੈ, ਉਹਦੇ ਕੋਲ 10-15 ਉਹਦੇ ਹੋਇਆ ਚੈਨਲ ਚੱਲਦੇ ਨੇਗੇ, ਉਹਦੇ ਚੈਨਲ ਨਹੀਂ ਪਾਈ ਹੈ ਕਿਸੇ ਨੇ। ਜੇ ਮੈਂ ਕਿਹਾ ਚੱਲ ਮੈਂ ਤਾਂ ਇਹਦਾ ਉਹਨੂੰ ਕੁਝ ਕਰ ਨਹੀਂ ਸਕਦਾ ਵੀ ਜਸਵੀਰ ਦੇ 10-15 ਚੈਨਲ ਚੱਲਦੇ, ਹਾਂ ਉਹ ਚੱਲਦੇ ਨੇ, ਉਹਦੇ ਆਪਦੇ ਚ ਬਣਾਏ ਹੋਏ ਨੇ, ਜਿਵੇਂ ਤੁਸੀਂ ਆ ਬਣਾਉਣੇ ਗਰੁੱਪ ਜੇ ਬਣਦੇ ਤੁਹਾਡੇ ਇਹੀ ਤੇ ਵੀ ਮਤਲਬ ਉਹ ਫਿਰ ਉਹ ਪੁੱਛ ਲੈ ਵੀ ਕਿਹਨੇ ਪਤੇ ਜੇ ਉਹਦੀ ਬਦਨਾਮੀ ਤਾਂ ਸੁਖਬੀਰ ਤੇ ਮੇਰੀ ਹੋਈ ਆ ਨਾ, ਫਿਰ ਸੁਖਬੀਰ ਉਹਨੂੰ ਕਹੇ ਵੀ ਕੱਟ ਕੇ ਸਾਡੀ ਕਿਵੇਂ ਪਾਈ ਓਏ, ਕਹਿ ਸਕਦਾ ਬੰਦਾ ਹੁਣ ਤੇ ਮੇਰੀ ਆ ਗੱਲ ਕੋਈ ਕੱਟ ਕੇ ਪਾਵੇ, ਤੇਰੀ ਜ਼ਿੰਮੇਵਾਰੀ ਹੈ, ਤੂੰ ਫੜੇਗਾ ਉਹਨੂੰ ਜਾ ਕੇ ਵੀ ਦੱਸ ਕਿਉਂ ਪਾਈ ਹੈ, ਮਤਲਬ ਮੈਂ ਤਾਂ ਕੁਝ ਨਹੀਂ, ਮੇਰੀ ਕਾਹਦੀ ਜ਼ਿੰਮੇਵਾਰੀ ਹੈ, ਇੰਟਰਵਿਊ ਆਉਣ ਯਾਰ ਹੋਊਗਾ, ਕੀ ਪਤਾ ਕਿਹੜਾ ਕਿੱਥੋਂ ਜਾ ਕੇ ਉਹ ਫਿਰ ਤੇਰੀ ਜ਼ਿੰਮੇਵਾਰੀ ਕਿਉਂ ਮੈਨੂੰ ਖਰਾਬ ਦਾ ਭਈ ਪ੍ਰਧਾਨ ਨਾਲ ਲੜਾਉਣਾ, ਉਹ ਤਾਂ ਫਿਰ ਤੇ ਤੇਰੀ ਤਾਂ ਡਿਊਟੀ ਬਣਦੀ ਹੈ ਨਾ ਵੀ ਮੈਨੂੰ ਪ੍ਰਧਾਨ ਨਾਲ ਕਿਉਂ ਗੁੱਸੇ ਕਰ ਦਾਂਗਾ, ਮਤਲਬ ਉਹਦਾ ਵੀ ਸਾਨੂੰ ਆਪ ਚੰਤੂ ਤੂੰ ਮੈਂਦੀ ਨਹੀਂ ਅਸੀਂ ਤਾਂ ਤੂੰ ਮੈਂ ਕਰਾਈ ਨਹੀਂ ਤੁਹਾਡੀ, ਤੁਸੀਂ ਤਾਂ ਆਪ ਹੀ ਨਹੀਂ ਇਕੱਠੇ ਬੈਠ ਕੇ ਰਾਜੀ ਹੈਗੇ, ਤੁਸੀਂ ਦੱਸੋ ਵੀ ਕਿੱਥੇ ਤੁਸੀਂ ਕਹਿ ਰਹੇ ਹੋ ਵੀ ਅਸੀਂ ਇਕੱਠੇ ਬੈਠਦੇ ਆਂ, ਅਸੀਂ ਇਕੱਠੇ ਜਾ ਕੇ ਅੰਦੋਲਨ ਲੜਦੇ ਆਂ, ਅਸੀਂ ਤਿਆਰ ਆਂ ਅੰਦੋਲਨ ਲੜਨ ਨੂੰ, ਅੰਦੋਲਨ ਬੈਠੀ ਨਹੀਂ ਘਰੀ ਨਹੀਂ, ਖਨੌਰੀ ਬਾਰਡਰ ਤੇ ਮੇਰੀ ਗੱਲ ਸੁਣੋ, ਖਨੌਰੀ ਬਾਰਡਰ ਤੇ ਇੱਕ ਮੁੰਡਾ ਮਰ ਗਿਆ, ਖਨੌਰੀ ਬਾਰਡਰ ਤੇ ਭੰਨ ਤੋੜ ਹੋ ਗਈ ਟਰੈਕਟਰ ਟਰਾਲੀਆਂ ਦੀ, ਦੱਸੋ ਤੁਹਾਡਾ ਕਿੱਥੇ ਬਿਆਨ ਆਇਆ? ਕੋਈ ਅੱਜ ਤੱਕ ਨਹੀਂ ਖਿੱਦੀ ਰਹੀ ਸਾਰੇ ਬਿਆਨ ਨੇ, ਉਹਦੇ ਮਤਲਬ ਉਹਨੂੰ ਸ਼ਰਧਾ ਦੇ ਫੁੱਲ ਭੇਟ ਵੀ ਕਰੀ ਨੇ ਵੱਡੀ ਮੀਟਿੰਗ 'ਚ, ਤੇ ਨਿਖੇਧੀ ਵੀ ਕਰੀ ਆ, ਪਹਿਲਾਂ ਵੀ ਉਦੋਂ ਨਿਖੇਧੀ ਕਰੀ। ਅਸੀਂ ਉਹਦੇ ਜਿੱਦੇ ਇਹਨਾਂ ਤੇ ਹਮਲਾ ਹੋ ਗਿਆ, ਅਥਰੂਗਾ ਛੱਡ ਤੇ 3 ਘੰਟੇ ਲਈ ਟੂਬਲ 'ਚ ਖੋਲੇ ਵੀ ਫ੍ਰੀ ਕਰਤੇ, ਗ੍ਰਾਹ ਵਾਲਿਆਂ ਨੇ 4 ਘੰਟੇ ਰੀਲਾਂ ਰੋਕੀਆਂ, ਫਿਰ 3 ਦਿਨਾਂ ਲਈ ਸੀ ਭਾਰਤੀ ਜਨਤਾ ਪਾਰਟੀ ਜਿਹੜੇ ਪ੍ਰਧਾਨਾਂ ਤੱਕ ਉਹਨਾਂ ਦੇ ਘਰਾਂ ਬਾਰਗੇ ਧਰਨੇ ਰੱਖੇ, ਨਾਲ ਹੀ ਸਾਡੇ ਗ੍ਰਾਹਾਂ ਨੇ ਰੱਖੇ, ਫਿਰ ਆ ਵੱਡੀ ਮੀਟਿੰਗ ਸੱਦ ਕੇ ਕਮੇਟੀ ਬਣਾਤੀ, ਤੇ ਇੰਨਾ ਕੁਝ ਨਹੀਂ ਕਰ ਸਕਦਾ, ਤੁਸੀਂ ਕਰ ਸਕਦੇ ਹੁਣ ਫੇਰ ਟੋਲ ਪਲਾਜ਼ੇ ਓਪਨ ਨੇ? ਨਹੀਂ ਹੁਣ ਨਹੀਂ, ਹਜੀ ਕਿਹੜਾ ਵਾਪਸ ਲੈ ਜੀ, ਵਾਪਸ ਲੈ ਲੈ। ਹੁਣ ਫਿਰ ਅਗਲਾ ਐਕਸ਼ਨ ਕੀ ਆ ਤੁਹਾਡਾ? ਅਗਲਾ ਐਕਸ਼ਨ ਏਕਤਾ ਦਾ। ਏਕਤਾ ਤੁਸੀਂ ਹੱਥ ਬਣਾਓਗੇ ਜਾਂ ਉਹ ਬਣਾਓਗੇ? ਅਸੀਂ ਕਮੇਟੀ ਬਣਾਤੀ, ਹੱਥ ਵਧਾ ਲਿਆ, ਮਤਲਬ ਉਧਰੋਂ ਡੱਲੇਵਾਲ ਸਾਹਿਬ ਨੇ ਬਣਾਈ ਹੈ, ਡੱਲੇਵਾਲ ਸਾਹਿਬ ਆਪਦੀ ਕਮੇਟੀ ਨੂੰ ਕਹੀ ਉਹਨਾਂ ਨਾਲ ਜਾ ਕੇ ਗੱਲ ਕਰੋ, ਮਤਲਬ ਇਹ ਕੋਈ ਹੈਂਕੜਬਾਜੀ ਤਾਂ ਨਹੀਂ? ਨਾ ਕਿਸੇ 'ਚ ਵੀ ਨਹੀਂ, ਨਾ ਇਸ ਗੱਲ 'ਚ ਕਿਸੇ 'ਚ ਵੀ ਨਹੀਂ, ਬਿਲਕੁਲ ਨਹੀਂ। ਤੁਸੀਂ 14 ਤਰੀਕ ਨੂੰ ਕਹਿ ਰਹੇ ਹੋ ਅਸੀਂ ਦਿੱਲੀ ਜਾਣਾ, ਅਗਲੇ ਮਹੀਨੇ ਤੁਹਾਨੂੰ ਵੜਨ ਦੇਣਗੇ ਦਿੱਲੀ 'ਚ? ਨਾ ਇਹ ਕੋਈ ਕੀ ਪਤਾ ਬਣਨ ਦੇਣਾ ਨਾ, ਬੜੀ ਪਤਾ ਨਹੀਂ। ਤੁਸੀਂ ਮਹਾ ਪੰਚਾਇਤ ਰੱਖ ਦਿੱਤੀ ਹੈ? ਹਾਂ ਪਰ ਅਸੀਂ ਟਰੈਕਟਰ ਨਹੀਂ ਲੈ ਕੇ ਜਾਂਦੇ, ਅਸੀਂ ਰੇਲਾਂ ਰਾਹੀਂ ਜਾਈਏ, ਅਸੀਂ ਆਪਦੀਆਂ ਗੱਡੀਆਂ ਰਾਹੀਂ ਜਾਈਏ, ਕਾਸੇ ਰਾਹੀਂ ਜਾਈਏ, ਜੇ ਜਾਣ ਦੀ ਸਰਕਾਰ, ਟਰੈਕਟਰ ਨਹੀਂ ਲੈ ਕੇ ਜਾਂਦੇ ਇਸ ਮਹਾ ਪੰਚਾਇਤ 'ਚ। ਇਹ ਕੱਲ ਨੂੰ ਅਸੀਂ ਸਾਰੀਆਂ ਮਤਲਬ ਪੰਜਾਬ ਦੇ ਵਿੱਚ ਕੀ ਭਾਰਤ ਪੱਧਰ ਦੀ ਜਿੱਥੇ ਸਾਡੇ ਵਰਕਰ ਨੇਗੇ ਸੜਕਾਂ ਤੇ ਟਰੈਕਟਰ ਖੜਾਉਣਗੇ, ਮਾਰਚ ਨਹੀਂ ਕਰਦੇ। ਚੋਣ ਜਾਬਤਾ ਵੀ ਲੱਗ ਗਿਆ? ਚੋਣ ਜਾਬਤਾ ਸਾਨੂੰ ਕੀ ਕਹਿੰਦਾ, ਮੈਂ ਡੱਲਿਆ ਸਾਹਿਬ ਨੂੰ ਕਹਿਣਾ ਚਾਹੁੰਦਾ, ਲੱਗ ਜੇ, ਅਸੀਂ ਕੀ ਇਲੈਕਸ਼ਨ ਲੜਨੀ ਹੈ, ਇਹ ਤਾਂ ਖੱਟੀ ਦਾ ਸਵਾਦ ਲੜੀ ਤਾਂ ਹੈ ਨਹੀਂ, ਖੱਟੀ ਦਾ ਸਵਾਦ ਦੇਖ ਲਿਆ, ਨਹੀਂ ਲੜੀ ਹੈ, ਮੈਂ ਹਾਂ ਲੜੀ ਹੈ, ਮੈਂ ਕਦੋਂ ਮੁੱਕਰਦਾ, ਲੜੀ ਹੈ 100 ਵਾਰੀ ਕਦੋਂ ਲੜੀ ਹੈ, ਪਰ ਅਸੀਂ ਗਾਹਾਂ ਨਹੀਂ ਲੜਨਾ। ਅਸੀਂ ਤਾਂ ਮੈਂ ਕਹਿੰਦਾ ਡੱਲਿਆ ਏਕਤਾ ਕਰੇ। ਇਹ ਪਤਾ ਲੱਗ ਗਿਆ ਵੀ ਕਿੰਨੇ ਕੁ ਪਾਣੀ 'ਚ ਨੇ ਕਿਸਾਨ ਲੀਡਰ? ਕਿਸਾਨ ਲੀਡਰ ਨਹੀਂ, ਲੋਕਾਂ ਦੀ ਰਾਏ ਹੁੰਦੀ ਹੈ, ਕਿਹੜੀ ਰਾਏ ਨੂੰ ਉਹ ਮਤਲਬ ਦਾ ਬੂਰਾ ਪਾਉਣਾ ਹੈਗਾ ਉਹਨਾਂ ਦੀ ਮਰਜ਼ੀ। ਮੈਂ ਕਹਿੰਦਾ ਉਹ ਲੋਕਾਂ ਦਾ ਫੈਸਲਾ ਮੈਂ ਹਜੇ ਵੀ ਠੀਕ ਸਮਝਦਾ। 70 ਸਾਲ ਦੇ ਮੁੱਢ ਪੱਟ ਤੇ ਲੋਕਾਂ ਨੇ ਜਿਹੜੇ ਕਹਿੰਦੇ ਸਾਨੂੰ ਕੋਈ ਪਾਰਟੀ ਦਾ, ਸਾਨੂੰ ਕੋਈ ਗਿਲਾ ਨਹੀਂ, ਸਾਨੂੰ ਵੋਟਾਂ ਨਹੀਂ ਪਾਈਆਂ, ਕੋਈ ਫਰਕ ਨਹੀਂ ਪੈਂਦਾ। ਹਾਂਜੀ, ਅਫਸੋਸ ਨਹੀਂ ਕੋਈ? ਨਾ ਬਿਲਕੁਲ ਨਹੀਂ ਕਿਸੇ ਅਫਸੋਸ, ਕਿਉਂਕਿ ਏਡੀਆਂ ਵੱਡੀਆਂ ਫੀਲਿੰਗਾਂ ਚੱਕੀਆਂ ਗਈਆਂ ਇੱਕ ਟਾਈਮ ਕਿ ਬਸ ਅਸੀਂ ਤਾਂ ਐਮਐਲਏ ਬਣ ਗਏ, ਅਸੀਂ ਤਾਂ ਮੁੱਖ ਮੰਤਰੀ ਬਣ ਗਏ। ਦੇਖੋ ਇਹ ਫੀਲਿੰਗ ਤਾਂ ਸੀ ਨਾ? ਨਹੀਂ ਵੇਲੇ ਵੇਲੇ ਦੇ ਰਾਗ ਸੀਗੇ ਵੀ ਕੀ ਬਣਨਾ ਕਿਸਾਨੀ ਅੰਦੋਲਨ 'ਚ ਜਦੋਂ ਤੁਸੀਂ ਨਾ ਸੀ, ਫੀਲਿੰਗ ਤਾਂ ਹੈ। ਜਦੋਂ ਸਿੰਘੂ ਬਾਰਡਰ ਵਾਲੀ ਸਟੇਜ ਤੋਂ ਲੈ ਕੇ ਉਰੇ ਰਸੋਈ ਤੱਕ ਆਉਂਦੇ ਸੀ, ਉਦੋਂ ਫੀਲਿੰਗ ਤਾਂ ਪੂਰੀ ਹੁੰਦੀ ਸੀ। ਪਹਿਲਾਂ ਇੱਕ ਦੱਸ, ਜੇ ਮੈਨੂੰ ਫੀਲਿੰਗ ਹੁੰਦੀ ਜਾਂ ਮੈਨੂੰ ਲਾਲਚ ਹੁੰਦਾ, ਫਿਰ ਤਾਂ ਇਲੈਕਸ਼ਨ ਮੈਂ ਖੁਦ ਲੜਦਾ। ਮੈਂ ਆਪਦਾ ਸੈਕਟਰੀ ਲੜਿਆ, ਸੈਕਟਰੀ ਇਲੈਕਸ਼ਨ ਲੜੀ ਹੈ, ਕਿਸੇ ਵੱਡੇ ਲੀਡਰ ਨੇ, ਰਾਜਾਂ ਨੇ ਲੜੀ ਹੈ, ਵੱਡੇ ਲੀਡਰ ਨੇ, ਸਾਡੇ ਇਕੱਲੇ ਨੇ, ਹੋਰ ਕਿਸੇ ਨੇ ਦੂਜੇ ਨੰਬਰ ਦਾ, ਤੀਜੇ ਨੰਬਰ ਦੇ ਲੀਡਰ ਨੇ ਇਲੈਕਸ਼ਨ ਲੜੀ ਹੈ। ਜੇ ਮੈਨੂੰ ਕੋਈ ਲਾਲਚ ਹੁੰਦਾ ਫਿਰ ਤਾਂ ਮੈਂ ਟਿਕਟ ਮੈਨੂੰ ਮਿਲ ਸਕਦੀ, ਮੈਨੂੰ ਕੋਈ ਦੇਣੀ ਨਹੀਂ ਟਿਕਟ। ਇੱਕ ਵਾਰ ਫੀਲਿੰਗ ਜੀ ਆਉਂਦੀ ਸੀ? ਨਹੀਂ ਮੇਰੀ ਗੱਲ, ਮੈਂ ਤੈਨੂੰ ਜਿਹੜੀ ਗੱਲ ਕਹੀ ਜਿਹੜੀ ਉੱਥੇ ਅੰਦੋਲਨ ਦੇ ਵਿੱਚ, ਜਿਹੜੀ ਮੈਂ ਤੈਨੂੰ ਗੱਲ ਕਹਿਣਾ ਚਾਹੁੰਦਾ ਨਾ, ਵੀ ਮੈਂ ਤਾਂ ਇਲੈਕਸ਼ਨ ਲੜੀ ਨਹੀਂ, ਪਰ ਜਦ ਲੜ ਲਈ, ਚਲੋ ਕੁਛ ਵੀ ਹੋਗਾ, ਉਹ ਨਿਬੜ ਗਿਆ ਕੰਮ ਦੇ ਲਿਆ। ਹੁਣ ਤਾਂ ਤੁਸੀਂ ਸਾਨੂੰ ਵੀ ਵਧੀਆ ਗੱਲ ਹੈ, ਤੂੰ ਜਿਹੜੇ ਮੈਨੂੰ ਕਹਿੰਦਾ ਵੀ ਏਕਤਾ ਕਰੋ, ਇਹ ਮਾੜੀ ਗੱਲ ਨਹੀਂ, ਇਹ ਇੱਕ ਅੰਦੋਲਨ ਦੇ ਚ ਯੋਗਦਾਨ ਹੈ। ਇਹੀ ਗੱਲ ਡੱਲਿਆ ਨੂੰ ਵੀ ਏਕਤਾ ਕਰੋ। ਤੁਸੀਂ ਕਹਿੰਦੇ ਰਹਿੰਦੇ ਪੱਤਰਕਾਰ ਲੜਾਉਂਦੇ ਆ, ਅਸੀਂ ਤਾਂ ਤੁਹਾਡੀ ਏਕਤਾ ਕਰ ਰਹੇ ਹਾਂ। ਜੋ ਲੜਾਉਣੇ ਵੀ ਹੋ, ਏਕਤਾ ਵੀ ਕਰਾਉਂਦੇ ਹੋ, ਸਾਰਾ ਕੁਝ ਚੱਲਦਾ ਹੈਗਾ। ਇਹ ਕਿ ਤੂੰ ਮਾੜਾ ਜਿਹਾ ਜ਼ੋਰ ਲਾ ਇਸ ਗੱਲ ਤੇ। ਨਹੀਂ ਅਸੀਂ ਕਿਉਂ ਲਾਈਏ, ਤੁਸੀਂ ਲਾਓ ਨਾ ਜੋ। ਅਸੀਂ ਕਿਉਂ ਲਾਈਏ? ਸਵਾਲ ਕਰ ਸਕਦੇ ਹਾਂ, ਤੁਹਾਨੂੰ ਕਰ ਸਕਦੇ ਹਾਂ ਜਾਂ ਡੱਲੇਵਾਲ ਸਾਹਿਬ ਨੂੰ ਕਰ ਸਕਦੇ ਹਾਂ। ਅਸੀਂ ਕਮੇਟੀਆਂ ਬਣਾਤੀਆਂ, ਉਹ ਡੱਲਿਆ ਨਹੀਂ ਬਣਾਤੀ, ਅਸੀਂ ਬਣਾਤੀ। ਮੈਂ ਅੱਜ ਕਰ ਲਾਂ ਫੋਨ, ਕੱਲ ਨੂੰ ਕਰ ਲਾਂ, ਸੀਨੀਅਰ ਲੀਡਰ ਕਰੂੰਗੀ, ਛੇਤੀ ਤੋਂ ਮੀਟਿੰਗ ਕਰੋ, ਕਰਨ ਜਾ ਫੋਨ ਮੈਂ ਕਰਨਾ ਹੈ ਛੇਤੀ ਤੋਂ ਛੇਤੀ। ਇਹ ਗੱਲ ਹਾਂ, ਜੇ ਏਕਤਾ ਹੋ ਜਾਂਦੀ ਹੈ ਢਿੱਲੋਂ, ਸੁੱਕ ਸਕਦਾ, ਦੁਬਾਰੇ ਨੱਕ 'ਚ ਦਮ ਕਰ ਦਾਂਗੇ ਸਰਕਾਰ ਦੀ, ਚਿੰਤਾ ਨਾ ਕਰੀ। ਐਨ ਅੰਦੋਲਨ ਨੂੰ ਚਲਾਵਾਂਗੇ ਤਰੀਕੇ ਨਾਲ, ਵਧੀਆ ਮਤਭੇਦ ਸਾਰੇ ਛੱਡ ਦਾਂਗੇ। ਮਤਲਬ ਕੁਛ ਕਿਸੇ ਨੇ ਗਾਲ ਕੱਢੀ, ਕਿਸੇ ਨੂੰ ਕੁਛ ਕਿਹਾ, ਸਾਨੂੰ ਕਿਹਾ, ਅਸੀਂ ਕਿਹਾ, ਜਿਵੇਂ ਉਹ 2 ਦਿਨ ਦਿੱਲੀ ਲੜ ਕੇ ਹਟ ਗਏ ਨਾ ਬੋਲਣ, ਮੁੜ ਕੇ 2 ਦਿਨ ਹੀ ਬੋਲੇ ਸੀ, ਉਧਰੋਂ ਅਸੀਂ
ਮੁੜ ਕੇ ਬੰਦ ਕਰਤਾ। ਇਹੀ ਹੁਣ ਕਰਾਂਗੇ ਵੀ ਮਗਰਲੀ ਗੱਲ ਹੀ ਨਹੀਂ ਛੇੜਨੀ ਮਿੱਤਰੋ, ਠੀਕ ਹੈ ਨਾ ਗੱਲ। ਗੈਰ ਰਾਜਨੀਤਿਕ ਤੇ ਸਿਆਸੀ ਅਸੀਂ ਇਕੱਠੇ ਹੋ ਜਾਈਏ। ਅਫਸੋਸ ਹੁੰਦਾ ਕਿਵੇਂ ਕਿ ਅਸੀਂ ਘਰਾਂ 'ਚ ਬੈਠੇ ਆ, ਸਾਡੇ ਨਾਲ ਦੇ ਨਾ ਘਰੇ ਘਰੇ ਬੈਠੇ ਨਹੀਂ। 3 ਦਿਨਾਂ ਲਈ ਜੋ ਖੋਲ੍ਹੀ ਕਰੇ ਨੇਗੇ ਤੇ 3 ਦਿਨ ਲਈ ਇਹਨੇ ਘਰ ਘੇਰ ਕੇ ਰੱਖੇ ਨੇਗੇ, ਘੇਰ ਕੇ ਕਦੀ ਧਰਨਾ ਦੇ ਕੇ ਰੱਖੇ ਨੇਗੇ। ਕੱਲ ਨੂੰ ਫਿਰ ਸੜਕਾਂ 'ਤੇ ਉਤਰਿਆ, ਫਿਰ ਜਲਦੀ ਮੀਟਿੰਗ ਫੇਰ ਸਕਦਾ। ਘਰੇ ਬੈਠੇ ਕਦੋਂ ਨਾ ਬੈਠੀਏ ਨਾ ਬੈਠਣ ਦੇਣਾ, ਬਿਲਕੁਲ ਵੀ ਨਹੀਂ। ਕਹਿੰਦੇ ਵੀ ਜਿਹੜੇ ਬੰਦੇ ਅੰਦੋਲਨ ਲੜ ਕੇ ਆਉਂਦੇ ਨੇ ਉਹਨਾਂ ਦਾ ਜੀ ਨਹੀਂ ਲੱਗਦਾ ਹੁੰਦਾ ਘਰੇ। ਨਹੀਂ ਉਹ ਤਾਂ ਜਦੋਂ ਜਿਹੜੇ ਲੜਨ ਵਾਲੇ ਲੋਕ ਹੈ, ਹੁਣ ਤੁਹਾਡੀ ਪ੍ਰੈਸ ਹੈ, ਤੁਹਾਨੂੰ ਕਿਹੜਾ ਖੜਨਾ ਮਿਲਦਾ ਵੀ ਜਾਓ ਜੇ ਫਲਾਣੇ ਕੋਲ ਗੱਲ ਕਰਕੇ ਆਓ। ਸਾਡਾ ਵੀ ਇਹੀ ਰਹਿੰਦਾ ਵੀ ਸੰਘਰਸ਼ ਦੇ ਰਾਹ 'ਚ ਰਹੀਏ, ਲੱਗੇ ਹੋਇਆ ਕੋਈ ਇਹੋ ਜਿਹੀ ਗੱਲ ਨਹੀਂ। ਸੰਘਰਸ਼ਾਂ ਦੇ ਰਾਹ ਬੜੇ ਔਖੇ ਨੇ। ਇਹ ਮੈਂ ਕਦੋਂ ਕਹਿੰਦਾ ਸੌਖੇ ਨੇ? ਉਹ ਤਾਂ ਪ੍ਰੈਸ ਕਿਹੜਾ ਸੌਖੀ ਹੈ? ਬੰਬਾਂ ਦੇ ਵਿੱਚ ਤੁਸੀਂ ਵੀ ਰਹੇ ਹੋ ਉੱਥੇ, ਉਹਨਾਂ ਤੂੰ ਤਾਂ ਸੋਨੂੰ ਵੀ ਚੜਿਆ। ਸਾਡਾ ਤਾਂ ਕੰਮ ਨਹੀਂ ਖਾਣੇ ਖਾੜ ਜੱਕਾ, ਫਿਰ ਸਾਡਾ ਕੰਮ ਹੈ ਲੜਨਾ। ਤੂੰ ਤਾਂ ਸੋਨੂੰ ਵੀ ਉਹਨਾਂ ਚੜਿਆ। ਮੈਂ 2 ਦਿਨ ਪੱਤਰਕਾਰ ਨਾਲ ਮੇਰੀ ਗੱਲ ਹੋਈ ਆ, ਕਹਿੰਦੇ ਮਰਨ ਵਾਲੇ ਹੋ ਗਏ ਸੀਗੇ ਤੇ ਵਿੱਚ ਹੀ ਹੋਏਗਾ, ਤੁਹਾਨੂੰ ਉੱਤੇ ਪਤਾ ਲੱਗ ਹੀ ਜਾਊਗਾ। ਸਾਹ ਨਹੀਂ ਆਉਂਦਾ ਉੱਥੇ। ਪਰ ਗਾਹਾਂ ਨੂੰ ਤਜਰਬਾ ਦੱਸਦਾ ਮੈਂ ਤੈਨੂੰ, ਇੱਕ ਪਾਣੀ ਦੀ ਬੋਤਲ, ਇੱਕ ਗਿੱਲਾ ਕੱਪੜਾ, ਇੱਕ ਜੇਬ 'ਚ ਨੂਣ, 3 ਚੀਜ਼ਾਂ ਜ਼ਰੂਰ ਰੱਖੇ। ਨਹੀਂ ਉਹਦਾ ਚਲੋ ਅਕਾਲ ਪੁਰਖ ਨੇ ਅਗਵਾਈ ਕਰਨੀ ਹੈ। ਨਹੀਂ ਦੇਖੋ ਅਕਾਲ ਪੁਰਖ ਸਮਾਨ ਤਾਂ ਨਹੀਂ ਦਿੰਦਾ, ਅਕਾਲ ਪੁਰਖ ਤਾਂ ਜਦ ਆਪਾਂ ਨੂੰ ਜਾਣਾ ਪਊ। ਮੇਰਾ ਕਹਿਣ ਦਾ ਗਾਹਾਂ ਨੂੰ ਤਜਰਬੇ ਆ ਮਤਲਬ ਕਰਨਾ ਚਾਹੀਦਾ। ਉਹ ਮੁੰਡਿਆਂ ਨੇ ਬਹੁਤ ਹਿੰਮਤ ਕਰੀ ਹੈ, ਉਹਨਾਂ ਨੂੰ ਉਹਨਾਂ ਭਖਣ ਨਹੀਂ ਤਾਂ, ਜਿਹੜੀ ਉਹ ਗਿੱਲੀਆਂ ਬੋਰੀਆਂ ਸੜਦੇ ਸੀ, ਜਿਹੜਾ ਤਜਰਬਾ ਤਾਂ ਉਹਨਾਂ ਨੂੰ ਵੀ ਕਰਿਆ। ਜਿਹੜਾ ਥੋੜ੍ਹਾ ਜਿਹਾ ਇੱਕ ਪਹਿਲਾਂ ਜ਼ਿਆਦਾ ਲਲਕਰਾ ਮਾਰਤਾ ਵੀ ਅਸੀਂ ਵੱਡੀਆਂ ਮਸ਼ੀਨਾਂ ਲੈ, ਉਹ ਤੇ ਸਰਕਾਰ ਤਿੱਖੀ ਕਹਿਦੀ ਹੈ ਜਾਂ ਮਜ਼ਬੂਤ ਕਹਿਦੀ, ਮਜ਼ਬੂਤੀ ਕਰ ਲਈ। ਜੰਗ ਹਮੇਸ਼ਾ ਵਾਸਤੇ ਗੁੱਤ ਲੜੀ ਨਹੀਂ ਹੁੰਦੀ ਹੈ, ਜੇ ਕੋਈ ਜੰਗ ਲੜਨੀ ਹੁੰਦੀ ਹੈ ਦੱਸਣਾ। ਤੁਹਾਡੀ ਇੱਕ ਚੀਜ਼ ਹੋਰ ਵੀ ਵਾਇਰਲ ਹੋ ਰਹੀ ਹੈ, ਕਹਿੰਦੇ ਕਿ ਸਾਨੂੰ ਤਾਂ ਮਾਰਕਸ ਨੇ ਦੱਸਿਆ ਕਿ ਜੇ ਦੁਸ਼ਮਣ 4 ਕਦਮ ਅੱਗੇ ਵੱਧਦਾ ਤਾਂ 2 ਕਦਮ ਪਿੱਛੇ ਹੋ। ਬਿਲਕੁਲ 100% ਗੱਲ ਹੈ, ਬਿਲਕੁਲ। ਦੁਸ਼ਮਣ ਦੀ ਅੱਖ ਦੇਖਣੀ ਪਊ ਤੁਹਾਨੂੰ। ਪਰ ਸਿੱਖ ਸਪਿਰਿਟ ਤਾਂ ਨਹੀਂ ਕਹਿੰਦੀ ਹੈ, ਸਿੱਖ ਸਪਿਰਿਟ ਤਾਂ ਨਹੀਂ ਕਹਿੰਦੀ। ਉਹ ਤਾਂ ਕਹਿੰਦੀ ਕਿ ਵੀ ਬਾਬਾ ਬੋਤਾ ਸਿੰਘ, ਗਰਜਾ ਸਿੰਘ ਵਰਗੇ ਵੀ ਪੈਦਾ ਕਰੇ ਨੇ। ਨਾ ਨਾ ਨਾ, ਮੇਰੀ ਗੱਲ ਸੁਣ ਲੈ। ਮੇਰਾ ਕਹਾ ਜਿੰਨੀਆਂ ਜੰਗਾਂ ਲੜੀਆਂ ਗਈਆਂ ਸਿੱਖਾਂ ਵੱਲੋਂ, ਇੱਕ ਤਰ੍ਹਾਂ ਦੀਆਂ ਗੁਪਤ ਤੌਰ 'ਤੇ ਲੜੀਆਂ ਗਈਆਂ ਨੇ। ਮਤਲਬ ਦੁਸ਼ਮਣ ਨੂੰ ਪਤਾ ਨਹੀਂ ਲੱਗਣ ਦਿੱਤਾ, ਉਹਦੀ ਪਤਾ ਲੱਗਦਾ ਜੀ ਝਟਕ ਕੇ ਰਾਤ ਨੂੰ ਵਾਪਸ ਆ ਗਈ। ਗੁਪਤ ਤੌਰ 'ਤੇ ਚਮਕੌਰ ਦੀ ਗੜੀ ਦੀ ਜੰਗ ਲੜੀ ਗਈ ਆ, ਉਹ ਤਾਂ ਫਿਰ 1.25 ਲੱਖ ਨਾਲ ਇੱਕ ਲੜਾਤਾ ਸੀ। ਉਹ ਸਿੱਧੀ ਲੜੀ ਗਈ ਹੈ। ਮੇਰੀ ਗੱਲ ਸੁਣ, ਜੇ ਆਪਾਂ ਗੱਲ ਕਰੀਏ ਉਹ ਸਿੱਧੀ ਲੜੀ, ਉਹ ਠੀਕ ਆ, ਉਹ ਸਿੱਧੀ ਵੀ ਲੜੀ ਗਿਆ। ਉੱਥੇ ਫਿਰ ਨੁਕਸਾਨ ਵੀ ਵੱਡਾ ਹੋਇਆ। ਜੇ ਆਪਾਂ ਗੱਲ ਕਰ ਲਈਏ ਘੇਰੇ ਜਾ ਕੇ ਰਾਸ਼ਨ ਨਹੀਂ ਮਿਲਿਆ, ਰੋਟੀ ਨਹੀਂ ਮਿਲੀ, ਨੁਕਸਾਨ ਤਾਂ ਹੋਈ ਗਿਆ ਨਾ। ਮਤਲਬ ਜੇ ਥੋੜ੍ਹਾ ਜਿਹਾ ਚੁੱਪ ਚਪੀਤੇ ਜਾਂਦੇ ਇਹ, ਇੰਨਾ ਸ਼ਾਇਦ ਉਹ ਨਾ ਉਹ ਕਰਦੇ। ਉਹਨਾਂ ਦਾ ਸਾਡਾ ਯਾਰ 2 ਗੱਲਾਂ ਕਰੀਆਂ ਵੀ ਪਹਿਲੀ ਵਾਰ ਤੁਸੀਂ ਦਿੱਲੀ ਆ ਗਏ ਹੈ, ਤੁਹਾਨੂੰ ਅਸੀਂ ਦਿੱਲੀ ਨਹੀਂ ਆਉਣ ਦਿੱਤਾ। ਇੱਕ ਤਾਂ ਸਾਡੀ ਉਹਨਾਂ ਨੇ ਇਹ ਗੱਲ ਤੋੜੀ ਪੁੱਜਾਂ ਨੂੰ ਕੀ ਕਹਾ, ਇਹੀ ਗੱਲ ਹੈਗੀ। ਆਊਗਾ ਸਮਾਂ ਜਾਵਾਂਗੇ ਦਿੱਲੀ ਵੀ ਕਿਤੇ ਨਾ। ਵੜਨ ਦੇਣਗੇ ਤੁਹਾਨੂੰ ਦਿੱਲੀ? ਇਹੀ ਸਵਾਲ। ਹਜੇ ਨਹੀਂ ਢਿੱਲੋਂ। ਮੈਂ ਨਾ, ਮੈਨੂੰ ਛੋਟੇ ਭਾਈ ਨੇ ਪੁੱਛਿਆ ਸੀ, ਕਹਿੰਦਾ ਇਹ ਲੜਾਈ ਦਾ ਕੀ ਹਿਸਾਬ ਹੁੰਦਾ? ਮੈਂ ਕਿਹਾ ਲੜਾਈ 10 ਸਾਲ ਤੋਂ ਲੈ ਕੇ 15 ਸਾਲ ਤੱਕ ਸਰਗਰਮ ਹੁੰਦੀ ਹੈ, ਤੁਰਤ ਨਹੀਂ ਹੁੰਦੀ। ਮੈਂ ਕਿਹਾ ਕੇਰਾਂ ਲੋਕ ਲੜਦੇ ਨੇ ਚੜ੍ਹ ਕੇ, ਫਿਰ 10-15 ਸਾਲ ਤੋਂ ਪਿੱਛੇ ਲੱਗਦੇ। ਮੈਂ ਇਤਿਹਾਸ ਦੀਆਂ ਗੱਲਾਂ ਦੱਸ ਸਕਦਾ ਗਾ। ਹੁਣ ਅਸੀਂ ਲੜ ਕੇ 2-2.5 ਸਾਲ ਹੀ ਹੋਣਗੇ ਆਪਾਂ ਨੂੰ ਲੜ ਕੇ ਆਇਆ ਨੂੰ, ਤੇ ਨਾਲ ਦੀ ਨਾਲ ਸ਼ੁਰੂ ਖੱਟਿਆ ਕੀ ਆ 2.5 ਸਾਲਾਂ 'ਚ? ਖੱਟਿਆ 3 ਕਾਲੇ ਕਾਨੂੰਨ ਵਾਪਸ, ਜਿਹੜੇ ਵੱਡੇ ਜਿਹੜੇ ਉਹਦਾ ਤੁਹਾਡੇ ਤੋਂ ਤਾਂ ਪੁੱਛੇ ਨਹੀਂ ਗਿਆ। ਉਹ ਤਾਂ ਪ੍ਰਧਾਨ ਮੰਤਰੀ ਸਾਹਿਬ ਨੇ ਖੁਦ ਹੀ ਕਹਿਤਾ ਸੀ ਕਿ ਕਈਆਂ ਨੂੰ ਮੈਂ ਸਮਝਾ ਨਹੀਂ ਸਕਿਆ ਵੀ ਇਸੇ ਕਰਕੇ ਵਾਪਸ ਲੈ ਰਹੇ ਆ ਇਹ ਚੀਜ਼। 2 ਮੱਲ ਘੋੜਦੇ ਹੁੰਦੇ ਨੇ, ਇੱਕ ਮੱਲ ਥੋੜਾ ਜਿਹਾ ਕਮਜ਼ੋਰ ਹੁੰਦਾ, ਜਿਹੜਾ ਤਾਕੜਾ ਹੁੰਦਾ ਉਹਨੂੰ ਢਾਉਂਦਾ ਨਹੀਂ। ਤੁਸੀਂ ਤਾਂ ਉਸ ਦਿਨ ਮੇਰੀ ਗੱਲ ਤਾਂ ਸੁਣ ਲੈ। ਉਹਦਾ ਇੱਥੋਂ ਹੱਥ ਦੱਬ ਕੇ ਖੜੇ ਨੂੰ ਮਨਾ ਆਉਂਦਾ, ਉਹਨੂੰ ਕਹਿੰਦੇ ਖੜਾ ਮਨਾ ਲਿਆ। ਮੋਦੀ ਅਸੀਂ ਖੜਾ ਮੰਨ ਲਿਆ। ਜੇ ਮੋਦੀ ਨੇ ਪਹਿਲਾਂ ਕਰਨ ਤੋਂ ਪਹਿਲਾਂ ਹੀ ਕਰ ਦਿੰਦਾ। ਤੁਸੀਂ ਤਾਂ ਉਸ ਦਿਨ ਚੰਡੀਗੜ੍ਹ ਸੀ ਜਿੱਦਾਂ ਮੀਟਿੰਗ ਚੱਲ ਰਹੀ ਸੀ ਤੁਹਾਡੀ, ਜਿੱਦਣ ਐਲਾਨ ਹੋਇਆ? ਨਹੀਂ, ਮੈਂ ਮਾਨਸਾ ਸੀ। ਮੈਂ ਪੰਜਾਬ 'ਚ ਹੀ ਸੀ। ਮਾਨਸਾ ਮੈਂ 9 ਵਜੇ ਗੱਡੀ ਚੜ੍ਹਨਾ ਸੀ। ਇੱਕ ਮੈਨੂੰ ਪੱਤਰਕਾਰ ਦਾ ਕਿਸੇ ਦਾ ਫੋਨ ਆਇਆ ਵੱਡੇ ਦਾ, ਮਤਲਬ ਫਿਰ ਹੁਣ ਯਾਦ ਨਹੀਂ ਕਿਹੜੇ ਦਾ ਆਇਆ, ਤੇ ਉਹ ਕਹਿੰਦਾ ਵੀ ਐਲਾਨ ਹੋਣ ਵਾਲਾ। ਮੈਂ ਸੜਾ ਕਹਿੰਦਾ ਨਾ ਵੀ ਮੈਨੂੰ ਨਹੀਂ ਲੱਗਦਾ ਹਜੇ ਕੋਈ ਗੱਲ ਹੋਊਗੀ। ਚੱਲ ਇਹਨੇ ਗੱਡੀ ਆ ਗਈ, ਮੈਂ ਚੜ੍ਹ ਗਿਆ, ਗੱਡੀ ਬੈਠਾ, ਉਹਦੀ ਐਲਾਨ ਹੋ ਗਿਆ। ਮਤਲਬ ਬਸ ਫਿਰ ਮੇਰਾ ਫੋਨ ਤਾਂ ਬੰਦ ਹੀ ਨਹੀਂ ਹੋਇਆ ਉੱਥੇ ਦਿੱਲੀ ਤੇ। ਇਹ ਐਡਾ ਵੱਡਾ ਚਿਹਰਾ ਬਣ ਜਾਣਾ ਰੁਲਦੂ ਸਿੰਘ ਮਾਨਸਾ ਦਾ, ਫਿਰ ਇੱਕਦਮ ਥੱਲੇ ਨੂੰ ਡਾਊਨਫਾਲ ਤੇ ਆ ਜਾਣਾ, ਇਹ ਕੀ ਕਾਰਨ ਬਣਿਆ? ਮੇਰੀ ਕਿਹੜਾ ਤਨਖਾਹ ਘਟ ਗਈ? ਮਤਲਬ ਵੀ ਮੈਂ ਥੱਲੇ ਆ ਗਿਆ, ਮੈਨੂੰ ਪਹਿਲਾਂ ਮੈਂ ਵੱਡਾ ਅਫਸਰ ਲੱਗਿਆ ਸੀ, ਹੁਣ ਮੈਨੂੰ ਛੋਟਾ ਲਾਤਾ। ਰੁਲਦੂ ਸਿੰਘ ਤਾਂ ਉਹੀ ਹੈ, ਉਹੀ ਮੇਰੇ ਕੋਲ ਪੱਤਰਕਾਰ ਇੱਕ ਰੋਜ਼ ਆਉਂਦੇ ਨੇ। ਮਤਲਬ ਜੇ ਮੈਂ ਛੋਟਾ ਚਿਹਰਾ ਹੁੰਦਾ ਪੱਤਰਕਾਰ ਕਿਉਂ ਮੇਰੇ ਕੋਲ ਆਉਂਦੇ? ਤੇ ਤੋਂ ਪਹਿਲਾਂ 2 ਪਹਿਲਾਂ ਆ ਕੇ ਗਏ ਨੇ, 5 ਪਰਸੋਂ ਆ ਕੇ ਗਏ ਸੀ। ਉਹਨਾਂ ਨੇ ਵੀ ਪੁੱਛਿਆ ਕੋਈ ਸਵਾਲ? ਸਾਰੇ ਪੁੱਛੇ ਨੇ। ਮਤਲਬ ਹਾਂ ਪੂਰੇ ਜੱਜ ਕੇ। ਜੇ ਮੇਰਾ ਚਿਹਰਾ ਛੋਟਾ ਹੋਇਆ ਹੁੰਦਾ ਜਾਂ ਰੁਲਦੂ ਸਿੰਘ ਦਾ, ਫਿਰ ਤਾਂ ਮੈਨੂੰ ਛੱਡਦੇ, ਪੱਤਰਕਾਰ ਹੀ ਛੱਡਦਾ ਸੀ ਵੀ ਕੌਣ ਜਾਣਾ ਚਾਹੀਦਾ ਕੋਲੇ, ਬੁੜੇ ਕੋਲੇ ਛੱਡੋ ਪਰੇ। ਨਾ ਤਾਂ ਬੁੜੇ ਨੇ ਲੜਨਾ ਛੱਡਿਆ,
ਤੇ ਨਾ ਮੇਰੇ ਕੋਲ ਸਤਿਕਾਰਯੋਗ ਪੱਤਰ ਆ ਆਉਣ ਫਟੇ ਨੇ। ਨਹੀਂ ਅਸੀਂ ਤਾਂ ਦੋ ਗੱਲਾਂ ਨੂੰ ਲੈ ਕੇ ਆਏ ਆ, ਇੱਕ ਤਾਂ ਵੀ ਤੁਸੀਂ ਦਿੱਲੀ ਕਦੋਂ ਜਾ ਰਹੇ ਹੋ ਤੇ ਇੱਕ ਰਾਸ਼ਨ ਵਾਲੀ ਗੱਲ ਨੂੰ ਲੈ ਕੇ ਆਏ ਸੀ। ਦਿੱਲੀ 14 ਤਰੀਕ ਅਗਲੀ ਮਹੀਨੇ। ਹਾਂ ਪੰਚਾਇਤ ਇੱਕ ਦਿਨ ਲਈ, ਨਾਲੇ ਇੱਕ ਦਿਨ ਲਈ ਇੱਕ ਦਿਨ ਲਈ ਉੱਥੇ ਕਿੰਨੇ ਕੁ ਬੰਦੇ ਜਾਂਦੇ ਨੇ ਉਹ ਦੇਖੋ। ਕਹਿੰਦੇ ਧਾਰਾ 144 ਲਾਈ ਹੋਈ ਆ। ਉਹ ਤਾਂ ਆਹੀ ਜਿਹਦੇ ਲੱਡੂ ਚੀਜ਼ਾਂ ਲਾਉਂਦੇ ਹੀ ਰਹਿੰਦੇ ਹੁੰਦੇ ਸਾਰਾ ਕੁਝ। ਤੂੰ ਦੇਖਿਆ ਉੱਥੇ ਸੁਪਰੀਮ ਕੋਰਟ ਨੇ ਕਮੇਟੀ ਨਹੀਂ ਬਣਾਤੀ ਸੀ ਵੀ ਆਹ ਸਮਝੌਤਾ ਕਰੂਗੀ, ਇਹ ਕਾਨੂੰਨਾਂ ਭਰਿਆ ਉਹ ਕਰੂਗੀ। ਕੀ ਕਿਹਾ ਸੀ ਫਿਰ ਵੀ ਅਸੀਂ ਕਿਸੇ ਦੀ ਨਹੀਂ ਮੰਨਦੇ, ਸਰਕਾਰ ਉਦੋਂ ਤਕੜੀ ਤਾਂ ਹੈ ਨਹੀਂ। ਦਿੱਤਾ ਸੀ ਜਵਾਬ। ਮੇਰੀ ਗੱਲ ਸਮਝੀ ਨਾ। ਇਹ ਲੜਨ ਆਏ ਰੁਕੋ। ਮੈਂ ਐ ਨਹੀਂ ਕਹਿੰਦਾ ਮੈਂ ਡੱਲੇ ਨੂੰ ਨਾ ਸਾਡੇ ਕਿਸੇ ਲੀਡਰ ਨੂੰ ਮੈਂ ਕਹਾਂ ਕੋਈ ਪੈਸਿਆਂ 'ਚ ਬੇਈਮਾਨ ਹੈ, ਨਾ ਡੱਲੇ ਵਾਲਾ ਬੇਈਮਾਨ ਹੈ, ਨਾ ਰਾਜੇ ਵਾਲਾ ਬੇਈਮਾਨ ਹੈ, ਕੋਈ ਵੀ ਬੇਈਮਾਨ ਨਹੀਂ। ਇਮਾਨਦਾਰੀ ਨਾਲ 40 ਸਾਲ ਦੇ ਉਹਦੇ ਘਰੋਂ ਕੰਮ ਛੱਡ ਕੇ ਲੱਗੇ ਹੋਏ ਹਾਂ ਤੇ ਲੱਗੇ ਰਹਾਂਗੇ, ਆਖਰੀ ਦਮ ਤੱਕ ਲੜਾਂਗੇ। ਮੇਰਾ ਕਹਿ ਲੈ 73 ਸਾਲ ਦੀ ਉਮਰ ਹੋ ਗਈ, 7 ਸਾਲ ਰੱਬ ਹੋਰ ਦਿਓ। ਕਿਤੇ ਇਹ ਤਾਂ ਨਹੀਂ ਹੈਗਾ ਵੀ ਨੌਜਵਾਨਾਂ ਦੀਆਂ ਲਾਸ਼ਾਂ ਤੇ ਰਾਜਨੀਤੀ ਖੇਡੀ ਜਾਂਦੀ ਹੈ। ਗਲਤ ਹੈ ਗੱਲ, ਗਲਤ ਹੈ। ਚੱਲ ਕਰ ਨਹੀਂ ਜੋ ਲਿਖਿਆ ਢਿੱਲੋਂ ਮੇਰੀ ਗੱਲ ਤਾਂ ਸੁਣ ਲੈ। ਚੱਲ ਸਾਡਾ ਡੱਲਿਆ ਸਾਹਿਬ ਨੇ ਇੱਕ ਅੰਦੋਲਨ ਸ਼ੁਰੂ ਕਰ ਲਿਆ, ਇੱਕ ਸਾਡਾ ਨੌਜਵਾਨ ਸ਼ਹੀਦ ਹੋ ਇੱਕ ਹੋ ਗਿਆ ਨਾ। ਡੱਲਿਆਂ ਨੂੰ ਗਾਲਾਂ ਕੱਢੀ ਜਾਂਦੇ ਨੇ, ਮੈਂ ਦੇਖੀ ਜਾਂਦਾ ਵੀਡੀਓ। ਉਹਨੇ ਮਰਵਾ ਤੇ ਪੁੱਤ ਇਹਨੇ ਆ ਕਰਤਾ। ਅੱਜ ਇੱਕ ਵਾਰ 'ਚ ਖਬਰ ਹੋਈ ਹੈ, ਪਤਾ ਨਹੀਂ ਗੰਗਾ ਤੇ ਨਹਾਉਣ ਜਾਂਦੇ, ਕਿੱਥੇ ਨਹਾਉਣ ਜਾਂਦੇ ਸੀ, ਟਰਾਲੀ ਉਲਟ ਗਈ, 24 ਮਰ ਗਏ। ਫਿਰ ਉਹ ਧਾਰਮਿਕ ਲੋਕਾਂ ਨੂੰ ਕਿਉਂ ਨਹੀਂ ਪੁੱਛਦੇ ਤੁਸੀਂ ਜਾ ਕੇ ਵੀ ਆਹ ਕੀ ਕਰੀ ਜਾਂਦੇ ਹੋ, ਕਿਉਂ ਲੋਕਾਂ ਨੂੰ ਪੁੱਠੇ ਰਸਤੇ ਪਾਉਂਦੇ ਹੋ? ਉਹ 24 ਮਰ ਗਏ, ਕੋਈ ਨਹੀਂ ਉਹਨੂੰ ਪੁੱਛਦਾ ਵੀ ਇਹਨਾਂ ਨੇ ਸੱਦ ਕੇ ਜਾਂ ਕੋਈ ਆਹ ਕਰਕੇ ਮਤਲਬ ਪਖੰਡਬਾਜ਼ੀ ਕਰਕੇ ਮਾਰਤੇ, ਮਤਲਬ ਉਹਦਾ ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਪਿਛਲੇ ਅੰਦੋਲਨ ਦੇ ਵਿੱਚੋਂ ਕੀ ਸਿੱਖਿਆ? ਤੇ ਯਾਰ ਪਿਛਲੇ ਕੋਈ 40 ਸਾਲ ਦੇ ਲੱਗੇ ਹੋਏ ਸਿੱਖਣ ਨੂੰ ਤਾਂ ਸਾਰਾ ਕੁਝ ਸਿੱਖਦੇ। ਇਹ 'ਚ ਥੋੜਾ ਜਿਹਾ ਜਿਹੜਾ ਵੱਡਾ ਅੰਦੋਲਨ ਸੀ ਉਹ ਪਿਛਲੇ ਹੀ ਹੋਇਆ ਨਾ। ਇਹ 'ਚੋਂ ਏਕਤਾ ਸਿੱਖੀ ਹੈ, ਫਿਰ ਕਰੀ ਤਾਂ ਹੈ ਨਹੀਂ। ਇਹ 'ਚੋਂ ਗੱਲਬਾਤ ਸਿੱਖੀ ਹੈ। ਡੱਲਿਆ ਨਹੀਂ ਕਰਦਾ, ਅੱਜ ਤੱਕ ਕਰਨ ਨੂੰ ਤਿਆਰ ਹਾਂ। ਇੱਥੇ ਤਿਆਰ ਹੋ ਬਿਲਕੁਲ 100%। ਮੈਂ ਇਕੱਲਾ ਨਹੀਂ, ਮੈਂ ਸਾਰੇ ਸਾਡੇ ਮੋਰਚੇ ਦੀ ਜ਼ਿੰਮੇਵਾਰੀ ਲੈਂਦਾ। ਹਾਂ SSM ਦੀ ਜਾਂ SKM ਦੀ? ਪੰਜਾਬ ਦੀਆਂ ਜਥੇਬੰਦੀਆਂ ਦੀ। ਪੰਜਾਬ ਦੇ ਵਿੱਚ ਵੀ ਹੁਣ 2 ਮੋਰਚੇ ਬਣੇ ਨੇ ਨਾ, SSM ਆ ਸਾਡਾ ਸਮਾਜ ਮੋਰਚਾ। ਸਾਡੇ ਵਾਲੂ ਸਿਆਸੀ ਕਹਿੰਦੇ ਯਾਰ ਤੂੰ ਜਿਵੇਂ ਡੱਲੇ ਵਾਲ ਕਹਿੰਦਾ ਹੁੰਦਾ ਹੈ। ਹਾਂ ਕੀ SKM ਕਹਿੰਦੇ, ਕੁਛ ਵੀ ਕਹਿੰਦੇ, ਮੈਂ ਤਿਆਰ ਹਾਂ। ਕਦ ਸਾਰਿਆਂ ਦੀ ਜ਼ਿੰਮੇਵਾਰੀ ਲੈਣਾ। ਤੂੰ ਐਂ ਕਰ ਡੱਲੇ ਨਾਲ ਮੇਰੀ ਇੰਟਰਵਿਊ ਲੱਗਿਆ ਸਾਡੀ, ਮੈਂ ਸਾਡੀ ਕਮੇਟੀ ਨੂੰ ਕਰਕੇ ਵੀ ਗੱਲ ਕਰਨ ਦੋ। ਤੁਸੀਂ ਫੋਨ ਲਾ ਲਓ ਨਾ ਫਿਰ ਚੱਲਦੀ ਇੰਟਰਵਿਊ। ਕਿਹਨੂੰ? ਡੱਲੇਵਾਲ ਸਾਹਿਬ। ਨਹੀਂ ਮੈਂ ਪਤਾ ਤਾਂ ਲੱਗੇ ਨਾ ਕੀ ਕਰ ਰਹੇ ਹੋ। ਕੋਈ ਜਰਨਲ ਲੜਾਈ ਲੜਦਾ ਹੋਵੇ ਉਹਨੂੰ ਲੜਦੇ ਨੂੰ ਛੇੜਨਾ ਚਾਹੀਦਾ। ਮਤਲਬ ਫੋਨ ਲਾ ਲਓ ਨਾ, ਅਸੀਂ ਵੀ ਮੰਨ ਜਾਾਂਗੇ ਵੀ ਡੱਲੇਵਾਲ ਸਾਹਿਬ ਨਾਲ ਤੁਸੀਂ ਏਕਤਾ ਕਰ ਲਓ। ਮੇਰੀ ਗੱਲ ਸਾਹਿਬ ਸੁਣੋ, ਜਦੋਂ ਜਰਨਲ ਲੜਾਈ ਲੜਦਾ ਹੁੰਦਾ ਉਹਨੂੰ ਨਹੀਂ ਬੜਾ ਛੇੜਨਾ ਤਾਂ ਬੁਲਾਈਦਾ ਹੁੰਦਾ, ਬਹੁਤ ਉਲਝ ਜਾਂਦਾ। ਉਹਨੂੰ ਪਤਾ ਉਹਦੀ ਜਾਨ ਨੂੰ ਕੀ ਬਣੀ ਹੁੰਦੀ ਹੈ। ਜਿਹੜਾ ਬੰਦਾ ਆਗੂ ਹੁੰਦਾ ਉਹ ਤਾਂ ਲੋਗੋਂ ਆਇਆ ਕਰਤਾ ਬਾਹ ਕਰਤਾ, ਆਗੂ ਦੀ ਪਤਾ ਜਾਨ ਨੂੰ ਬਣੀ ਹੁੰਦੀ ਹੈ ਵੀ ਇੱਥੇ ਕੋਈ ਘਟਨਾ ਵਾਪਰ ਜਾਣ। ਮੈਂ ਨਹੀਂ ਕਹਿੰਦਾ ਵੀ ਡੱਲੇ ਨੂੰ ਨਹੀਂ ਚਿੰਤਾ ਗੱਲ ਹੋਈ ਆ ਉਦੋਂ ਦੀ, ਕਦੇ ਫੋਨ ਤੇ ਗੱਲ ਹੋਈ ਆ ਵੀ ਭਾਈ ਆਹ ਨੁਕਸਾਨ ਹੋ ਰਿਹਾ ਤੁਹਾਡਾ? ਤੁਹਾਡੇ ਰਾਹੀਂ ਹੁੰਦੀ ਇੱਕ ਦੋ, ਉਹਨੂੰ ਮੈਂ ਕਹਿੰਦਾ ਨਾ ਮੈਨੂੰ ਕਹਿ ਦਿੰਦਾ ਬਸ। ਨਹੀਂ ਉਦਾਂ ਸਿੱਧੀ ਗੱਲ ਨਹੀਂ ਹੋਈ ਫੋਨ ਤੇ? ਸਿੱਧੀ ਨਹੀਂ ਮੇਰੇ ਨਾਲ, ਜਗਿੰਦਰ ਨਾਲ ਤਾਂ ਹੁੰਦੀ ਰਹਿੰਦੀ ਹੈ। ਚਾਹੁੰਦੇ ਹੋ? ਕਿਵੇਂ ਚਾਹੁੰਦੇ ਹੋ ਤੁਸੀਂ ਗੱਲ ਕਰਨੀ? ਨਹੀਂ ਮੈਂ ਹਜੇ ਨਹੀਂ। ਅਸੀਂ ਲਾ ਕੇ ਦਈਏ ਫੋਨ? ਨਹੀਂ ਮੈਂ ਹਜੇ ਮੈਂ ਨਾ ਫਿਰ ਮੈਂ 6 ਮੈਂਬਰੀ ਕਮੇਟੀ ਤੋਂ ਬਾਗੀ ਨਾ ਹੋ ਸਕਦਾ। 6 ਮੈਂਬਰੀ ਕਮੇਟੀ ਕਰੂ। ਨਾਲੇ ਕਹਿੰਦੇ ਏਕਤਾ ਕਰਨੀ, ਨਾਲੇ ਨਹੀਂ ਮੈਂ 6 ਮੈਂਬਰੀ ਕਮੇਟੀ ਕਰੂ। ਕਾਹਦੇ ਵਾਸਤੇ ਚੁਣਦੇ ਨੇ ਆਗੂ ਆਪਾਂ? ਮੇਰੀ ਗੱਲ 6 ਮੈਂਬਰੀ ਕਮੇਟੀ ਕਹਿੰਦੇ ਹਾਂ ਤੈਂ ਕਿਉਂ ਕਰਿਆ? ਤੈਨੂੰ ਤਾਂ ਸਾਡੇ ਮੋਰਚੇ ਪਤਾ ਵੀ ਫਿਰ ਸਜ਼ਾ ਵੀ ਮਿਲਦੀ ਹੈ ਬੰਦੇ ਨੂੰ ਜੇ ਕੋਈ ਗਲਤ ਕੰਮ ਕਰ ਜੇ। ਉਹ ਤੂੰ 6 ਮੈਂਬਰੀ ਕਮੇਟੀ ਕਿਉਂ ਬਣਾਈ? ਤੂੰ ਆਪ ਸਿੱਧੀ ਗੱਲ ਲੱਗਿਆ ਕਰਨ। 6 ਮੈਂਬਰੀ ਫੋਨ ਕਰੇ, 6 ਮੈਂਬਰੀ ਉਹਦੇ ਕੋਲੇ ਜਾਵੇ, ਡੱਲਿਆ ਦੀ ਕਮੇਟੀ ਫੋਨ ਕਰੇ ਉਹਨਾਂ ਦੇ ਕੋਲੇ ਜਾਵੇ। ਮੈਂ ਸਿੱਧਾ ਨਹੀਂ ਕਰਦਾ। ਲੋਕ ਵੱਡੇ ਜਾਂ ਕਮੇਟੀ? ਲੋਕ ਵੱਡੇ। ਲੋਕ ਤਾਂ ਚਾਹੁੰਦੇ ਨੇ ਵੀ ਰੁਲਦੂ ਸਿੰਘ ਮਾਨਸਾ ਵੀ ਧਰਨੇ ਦੇ ਵਿੱਚ ਆਵੇ। ਆਹੋ ਠੀਕ ਹੈ, ਚੰਗੀ ਗੱਲ ਹੈ। ਜਿਹੜਾ ਦਿਲੋਂ ਬੰਦਾ ਕੋਈ ਗੱਲ ਇਹ ਕਹਿੰਦਾ ਵੀ ਆਉਣਾ ਚਾਹੀਦਾ, ਅੱਛੀ ਬਾਤ ਹੈ। ਪਰ ਇੱਕ ਪਾਸੇ ਤਾਂ ਸਾਨੂੰ ਕਹਿੰਦੇ ਨੇ ਇਹ ਕਮਜ਼ੋਰ ਨੇ, ਇਹ ਲੜ ਨਹੀਂ ਸਕਦੇ, ਉਹੀ ਮਤਲਬ ਆਪਦੀਆਂ ਇੰਟਰਵਿਊਆਂ ਪਾਉਂਦੇ ਨੇ, ਉਹ ਨਕੰਮੇ ਨੇ, ਉਹ ਡਰਦੇ ਨੇ। ਇੱਕ ਪਾਸੇ ਕਹਿੰਦੇ ਤੁਸੀਂ ਜਾਂਦੇ ਕਿਉਂ ਨਹੀਂ? ਹੁਣ ਜਦੋਂ ਅਸੀਂ ਡਰਦੇ ਹਾਂ, ਅਸੀਂ ਨਕੰਮੇ ਹਾਂ, ਫਿਰ ਸਾਨੂੰ ਉੱਥੇ ਜਾਣ ਬਾਰੇ ਕਹਿਣ ਦੀ ਕੀ ਲੋੜ ਹੈ? ਨਾ ਜ਼ਿੰਦਗੀ ਵੀ ਡਰੀ। ਉਹ ਤਾਂ ਲੋਕ ਕਹਿੰਦੇ ਨੇ ਨਾ ਜਿਹੜੇ ਅੰਦੋਲਨ ਨੂੰ ਖਰਾਬ ਕਰਨਾ ਚਾਹੁੰਦੇ ਨੇ, ਉਹ ਸਾਰੇ ਲੋਕ ਨਹੀਂ, ਜਿਹੜੇ ਸ਼ਰਾਰਤੀ ਖਰਾਬ ਧੰਨ ਹੈ ਵੀ ਜਿਹੜੀ ਲੀਡਰਸ਼ਿਪ ਉਹ ਉੱਥੋਂ ਕੱਢ ਲਈ। ਕਰੋ ਸਵਾਲ ਕੀ ਹੋ ਜਾਂਦਾ ਫਿਰ? ਹੈ ਕਰੋ ਸਵਾਲ ਕੀ ਹੋ ਜਾਂਦਾ ਫਿਰ? ਕਿਵੇਂ ਤੁਸੀਂ ਕਹਿੰਦੇ ਹੋ ਧੰਨ ਲੀਡਰਸ਼ਿਪ ਉੱਥੋਂ ਕੱਢ ਲਈ? ਹਾਂ ਸਭ ਦੇ ਸਿਆਣਪ ਨਾਲ ਨੁਕਸਾਨ ਫਾਇਦਾ ਵੱਧ ਕਰਿਆ, ਨੁਕਸਾਨ ਘੱਟ ਹੋਣ ਦਿੱਤਾ। 700 ਬੰਦਾ ਉੱਥੇ ਅੰਦੋਲਨ ਦੀ ਭੇਟ ਚੜ ਗਿਆ। ਚਲੋ
ਉਹ ਮੇਰਾ ਖਿਆਲ ਹੈ ਉਹ 2 3 4 ਉਹ ਪਿੰਡ ਦੀ, 4 ਉਹ ਪਿੰਡ ਦੀ। ਉੱਥੇ 4 ਪਿੰਡਾਂ ਦਾ 12 ਮਹੀਨੇ 13 ਦਿਨਾਂ 'ਚ 750 ਬੁੱਢੇ, ਨੌਜਵਾਨ, ਇਸਤਰੀਆਂ, ਕੋਈ ਛੋਟੀ ਉਮਰ ਦਾ ਸ਼ਹੀਦ ਹੋ ਗਏ। ਮਿਲੇ ਉਹਨਾਂ ਮੇਰੀ ਗੱਲ ਸੁਣ ਲੈ, ਜਿਹੜੀ ਮੈਂ ਤੈਨੂੰ ਸਵਾਲ ਦਾ ਜਵਾਬ ਤੇ ਢਿੱਲੋਂ ਸਾਹਿਬ, 4 ਪਿੰਡਾਂ 'ਚ 12 ਮਹੀਨੇ ਮਿਲ ਕੇ ਮੌਤਾਂ ਗਿਣਨੀ ਕਿੰਨੀਆਂ ਹੋਣਗੀਆਂ ਪਿੰਡ 'ਚ? ਮਿਲੇ ਉਹਨਾਂ ਖੜੀ ਮੇਰੀ ਜਿਹੜੀ ਗੱਲ ਮੈਂ ਇਹੀ ਪੁੱਛ ਰਿਹਾ ਵੀ ਉਹਨਾਂ ਪਰਿਵਾਰਾਂ ਨੂੰ ਮਿਲੇ ਹੋ ਬਾਅਦ ਚੋਂ? ਅੰਦੋਲਨ ਨੂੰ 2.5 ਸਾਲ ਨਹੀਂ, ਉਹ ਸਾਰਾ ਨਹੀਂ ਮਿਲ ਜਾ। ਜਿਵੇਂ ਕੋਈ ਮੇਰੀ ਜਥੇਬੰਦੀ ਦੇ ਜਿੰਨੇ ਹੈਗੇ ਨੇ ਉਹਨਾਂ ਨੂੰ ਮੈਂ ਮਿਲਦਾ, ਜਿਹੜੀ ਜਥੇਬੰਦੀ ਜੁੜੇ ਨੇ, ਜਿਹੜੇ ਨਹੀਂ ਨਾਲ ਜੁੜੇ ਤਾਂ ਜਿਹੜੇ ਲਵੇ ਹੁੰਦੇ ਉਹ ਜਾ ਕੇ ਉਹਨਾਂ ਨੂੰ ਮਿਲਦੇ। ਮੇਰਾ ਖਿਆਲ ਉਹ ਪਿੰਡਾਂ 'ਚ ਕਿਹੜਾ ਉਦੋਂ ਮੌਤਾਂ ਨਹੀਂ ਹੋਈਆਂ 4 ਪਿੰਡਾਂ 'ਚ। ਮੇਰਾ ਖਿਆਲ ਉਦੋਂ ਉੱਥੇ ਤਾਂ 7 ਪਿੰਡਾਂ 'ਚ 14 ਹੋ ਗਈਆਂ। ਇਹ ਮੌਤ ਤਾਂ ਆਉਣੀ ਹੀ ਆਉਣੀ ਹੈ, ਚਾਹੇ ਅਸੀਂ ਲੜਾਈ ਜਾਂ ਚਾਹੇ ਕਾਸੇ 'ਚ। ਜ਼ਿਆਦਾ ਨੁਕਸਾਨ ਕਦੋਂ ਹੁੰਦਾ ਹੈਗਾ ਵੀ ਕੋਈ ਅਸੀਂ ਲੜਾਈ ਜ਼ਿਆਦਾ ਤਿੱਖੀ ਕਰ ਬੈਠੇ, ਜਿਵੇਂ ਸਾਡਾ ਹੁਣ ਇੱਕ ਨੌਜਵਾਨ ਸ਼ਹੀਦ ਹੋਇਆ, ਠੀਕ ਹੈ ਨਾ ਗੱਲ, ਵੀ ਉਦੋਂ ਸਾਨੂੰ ਬਚ ਕੇ ਚੱਲਣ ਦੀ ਲੋੜ ਹੈ, ਉਹਨੂੰ ਬਚਾ ਕੇ ਰੱਖਣ ਦੀ। 26 ਜਨਵਰੀ ਨੂੰ ਵੀ ਹੋਇਆ ਸੀ ਨਵਰੀਤ ਸ਼ਹੀਦ। ਹਾਂ, ਉਹ ਵੀ ਗੋਲੀ ਲੱਗੀ ਸੀ। ਮਤਲਬ ਜਿਹੜੇ ਨੇ ਉਦੋਂ ਸ਼ਰਾਰਤ ਕੀਤੀ, ਰੌਲਾ ਪਾਇਆ। ਸ਼ਰਾਰਤ ਦਾ ਕਿਸਾਨ ਆਗੂ ਹੀ ਕਰਦੇ ਨਾ ਸਟੇਜਾਂ ਦੇ ਉੱਪਰੋਂ ਭਾਸ਼ਣ ਦਿੰਦੇ ਰਹੇ ਕਿਸਾਨ। ਅੱਜ ਵੀ ਉਹ ਭਾਸ਼ਣ ਉਵੇਂ ਜ਼ਿਕਰੀ ਪਏ ਨੇ ਕਿ ਅਸੀਂ ਹਿੱਕ ਤੇ ਨੱਚਣਾ ਚੜ ਕੇ ਅਸੀਂ ਦੱਸਣਾ ਦਿੱਲੀ ਨੂੰ ਵੀ ਅਸੀਂ ਪੰਜਾਬ ਤੋਂ ਆਏ ਆ। ਇੱਕ ਟਰੈਕਟਰ ਦੇ ਮਗਰ 2-2 ਟਰੈਕਟਰ ਪਾ ਕੇ ਲਾਓ, ਕਿਹਾ ਨਹੀਂ ਇਹ? ਬਿਲਕੁਲ ਲਈ 2 ਲਗਾਈ ਸੀ, ਇੱਕ ਚ ਲੱਕੜ ਤੰਬੜਤੀ, ਰਾਸਣ ਤੀ 5 ਮਹੀਨੇ। ਨਹੀਂ, ਉਸ ਤੋਂ ਬਾਅਦ ਜੋ ਕਿਹਾ ਵੀ 26 ਵੀ ਜਿਵੇਂ ਤੁਸੀਂ ਪਹਿਲਾਂ ਆਏ ਸੀ ਇੱਕ ਟਰੈਕਟਰ ਮਗਰ 2 ਟਰਾਲੀਆਂ ਪਾ ਕੇ ਉਵੇਂ ਟਰੈਕਟਰ ਲੈ ਕੇ ਆਓ। ਅਸੀਂ ਕੁਛ ਕਹਿਤਾ ਸਟੇਜਾਂ ਤੋਂ, ਜਦੋਂ ਅਸੀਂ ਰੋਕਤਾ ਸੀ ਰੁਕ ਜਾਣਾ ਸੀ ਵੀ ਜਾਣਾ ਨਹੀਂ, ਵੀ ਅਸੀਂ ਤਾਂ ਚਲ ਕੁਛ ਵੀ ਕਹਿਤਾ, ਲੀਡਰ ਐਲਾਨ ਕਰਤਾ ਯਾਰ, ਮੁੱਕ ਗਿਆ ਫੈਸਲਾ। ਮੈਂ ਕਹਿੰਦਾ ਡੱਲੇਵਾਲ ਸਾਹਿਬ ਗਏ, ਡੱਲੇਵਾਲ ਸਾਹਿਬ ਸਾਰਾ ਜ਼ੋਰ ਲਾ ਰਹੇ ਵੀ ਮੇਰੀ ਸਹੁੰ ਖਾਓ ਗਾਹ ਨਹੀਂ ਜਾਣਾ। ਸਿਆਣਪ ਹੈ ਲੀਡਰ ਦੀ, ਮੰਨੀ। ਉਹ ਕਹਿੰਦਾ ਮੇਰੀ ਸਹੁੰ ਖਾਓ ਗਾਹ ਨਹੀਂ ਜਾਣਾ, ਮੈਂ ਤੁਸੀਂ ਗਾਹ ਨਹੀਂ ਜਾਣਾ। ਔਰ ਫਿਰ ਤਾਂ ਮਗਰਲੇ ਪਾਸੇ ਰਹੋ ਲੀਡਰ ਦੇ। ਜੇ ਮਤਲਬ ਉਹ ਲੀਡਰ ਹਜੇ ਪਿੱਛੇ ਖੜੇ ਨੇ ਤੇ 4 ਘੰਟੇ 8 ਘੰਟੇ ਪਹਿਲਾਂ ਪਹੁੰਚ ਜਾਂਦੇ ਨੇ ਬੰਦੇ। ਮਤਲਬ ਉਹਦਾ ਕਾਰਨ ਕੀ ਹੈ? ਮੈਂ ਕਹਿੰਦਾ ਚਾਹੇ ਜਜ਼ਬਾਤ ਨੇ ਸਾਡੇ ਨੌਜਵਾਨਾਂ ਦੇ, ਪਰ ਲੀਡਰ ਦੀ ਮੰਨ ਕੇ ਤਾਂ ਜਾਣ। ਜਿਹੜੀ ਲੀਡਰ ਕੁਛ ਕਹਿੰਦਾ, ਲੀਡਰ ਕਹਿੰਦਾ ਤੁਸੀਂ ਮੇਰੀ ਸਹੁੰ ਖਾਓ, ਹੋਰ ਲੀਡਰ ਕੀ ਕਹਿ ਸਕਦਾ ਹੈਗਾ? ਪਰ ਫਿਰ ਮੋਰਚਾ ਵੇਚ ਕੇ ਆਏ ਹੋ? ਕਿਉਂ ਵੇਚ ਕੇ ਆਏ? ਮੈਂ ਤਾਂ ਮੰਗਾ ਜਿੱਤ ਕੇ। ਜਿਹੜੀਆਂ ਗੱਲਾਂ ਆਈਆਂ ਸਾਹਮਣੇ ਕਿ ਇੱਕ ਪੈਗ ਵੀ ਖੜਕਦੇ ਰਹੇ ਨੇ ਉੱਥੇ, 3000 ਕਰੋੜ 'ਚ ਮੋਰਚਾ ਵੀ ਵੇਚਤਾ, ਇਹ ਗੱਲ ਕਿਹਨੇ ਕਹੀ? 3000 ਕਰੋੜ ਸਾਨੂੰ ਤਾਂ ਨਹੀਂ ਪਤਾ, ਅਸੀਂ ਤਾਂ ਗੱਲਾਂ ਸੁਣਦੇ ਹਾਂ, ਸਾਨੂੰ ਤਾਂ ਨਹੀਂ ਪਤਾ ਕਿਹਨੇ ਕਹੀ। ਢਿੱਲੋਂ ਮੁਕਰਨਾ ਗੱਲ ਅੰਮ੍ਰਿਤਧਾਰੀ ਬੰਦਿਆਂ ਤੋਂ ਮੇਰਾ ਖਿਆਲ ਹੈ। ਕਿਸੇ ਤੂੰ ਨਸ਼ੇ ਦੀ ਨਹੀਂ ਲੱਗਦਾ, ਚਾਹ ਤੱਕ ਨਹੀਂ ਪੀਂਦਾ, ਮੈਨੂੰ ਇੰਨਾ ਵੀ ਪਤਾ ਹੈਗਾ, ਠੀਕ ਹੈ। ਪਰ ਕੀ ਨੇ ਕਹੀ ਤੈਨੂੰ ਕਹਿਣੀ ਬੁਆ ਪ੍ਰੈਸ ਮੋਰੇ ਇੱਥੇ ਗੱਲ ਹੋ ਵੀ ਕੀ ਨੇ ਕਹੀ 3000 ਕਰੋੜ? ਨਹੀਂ ਮੈਂ ਖੜ ਰਿਹਾ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਅਸੀਂ ਤਾਂ ਤੁਹਾਨੂੰ ਪੁੱਛ ਰਹੇ ਹਾਂ ਵੀ ਕੀ ਮੋਰਚਾ ਵੇਚ ਕੇ ਆਏ ਹੋ? ਅਸੀਂ ਤਾਂ ਸਵਾਲ ਕਰਿਆ, ਤੁਸੀਂ ਆਪ ਹੀ ਕਹਿ ਰਹੇ ਹੋ ਕਿ ਜਿਹੜਾ ਮਰਜ਼ੀ ਸਵਾਲ ਕਰੋ। ਮੈਂ ਕਹਿਤਾ ਵੀ ਨਹੀਂ ਅਸੀਂ ਵੇਚ ਕੇ, ਤੁਸੀਂ ਕਿਹਾ ਵੀ ਜਿਹੜੇ ਪੈਗ ਖੜਕਣ ਦੀ ਗੱਲ ਕਰਦੇ, ਜਿਹੜੀ ਪੈਗ ਦੀ, ਮੇਰੀ ਗੱਲ ਤਾਂ ਸੁਣੋ, ਜਿਹੜੀ ਪੈਗ ਦੀ ਗੱਲ ਚੱਲੀ ਤੇ ਮੈਨੂੰ ਗਾਹਾਂ ਨਹੀਂ ਖੜ ਜਾ। ਪਹਿਲਾਂ ਇਸੇ ਗੱਲ ਤੇ ਆ ਜਾ ਢਿੱਲੋਂ ਵੀ ਤੁਸੀਂ ਕਿਹਾ ਵੀ ਲੋਕ ਕਹਿੰਦੇ ਨੇ 3000 ਕਰੋੜ ਰੁਪਏ। ਨਹੀਂ, ਲੋਕ ਨਹੀਂ, ਤੁਹਾਡੇ ਆਗੂ ਹੀ ਕਹਿੰਦੇ ਨੇ। ਕਿਹੜਾ ਨਾਂ ਲਈ ਮਾੜਾ ਨਾਂ ਲੈ ਦੇ। ਨਹੀਂ, ਅਸੀਂ ਕਿਉਂ ਨਾ ਲਈਏ? ਤੁਹਾਨੂੰ ਵੀ ਤੁਹਾਨੂੰ ਪਤਾ ਨਹੀਂ ਵੀ ਕਿਹੜੇ ਆਗੂ ਨੇ। ਫਿਰ ਮੈਂ ਤਾਂ ਸਾਡੇ ਨੇ ਕਿਸੇ ਨੇ ਕਿਹਾ ਨਹੀਂ। ਮੈਂ ਫਿਰ ਜਿਹੜਾ ਪੈਗ ਦੀ ਗੱਲ ਚੱਲਦੀ ਆ ਵੀ ਪੈਗ ਖੜਕਦੇ ਰਹੇ ਨੇ, ਉਹ ਗੱਲ ਦੱਸੋ ਕਿੰਨੀ ਕੁ ਜਾਇਜ਼ ਆ? ਤੁਸੀਂ ਮਗਰਲੀ ਗੱਲ ਤੋਂ ਕੋਈ ਭੱਜ। ਮੈਂ ਤਾਂ ਤੁਸੀਂ ਦੱਸੋ ਵੀ 3000 ਕਰੋੜ ਰੁਪਇਆ ਕਿਹੜੇ ਕਿਹਨੇ ਕਿਹਾ? ਬਸ ਕਿਹੜਾ ਕਹਿੰਦੇ ਢਿੱਲੋਂ ਲੱਜਤ ਆ ਜੂ ਗੱਲ ਦੀ। ਨਹੀਂ, ਅਸੀਂ ਕਿਉਂ ਕਹੀਏ? ਅਸੀਂ ਕਿਉਂ ਕਹੀਏ? ਤੁਹਾਡੇ ਆਗੂ ਫਿਰ ਕਿਸੇ ਨੇ ਕਹੀ ਨਹੀਂ, ਤੁਸੀਂ ਕਹੀ ਨਹੀਂ ਕਿਸੇ ਨੇ ਵੀ 3000 ਕਰੋੜ ਵਾਲੀ ਗੱਲ ਨੂੰ ਛੱਡ ਕੇ ਜੇਕਰ ਤੁਸੀਂ ਗੱਲ ਕਰਦੇ ਹੋ ਜਿਹੜੀ ਪੈਗ ਵਾਲੀ ਗੱਲ ਆ, ਉਹ ਵੀ ਤਾਂ ਹੋਈ ਆ। ਨਹੀਂ, ਮੇਰੀ ਗੱਲ ਫਿਰ ਤਾਂ ਮੈਂ ਤਾਂ ਕਹਿੰਦਾ ਕਿਸੇ ਨੇ ਕਹੀ ਨਹੀਂ, ਚਿੱਠੀਆਂ ਵੀ ਵਾਇਰਲ ਹੋਈਆਂ, ਕਿਸੇ ਨੇ ਕਹੀ ਨਹੀਂ। ਮੈਂ ਤੂੰ ਜਦੋਂ ਜਾਂ ਤਾਂ ਉਹਦਾ ਨਾਂ ਲੈ ਦੇ ਫਿਰ ਮੈਂ ਮੰਨ ਜੂ, ਠੀਕ ਹੈ ਨਾ ਗੱਲ। ਹੁਣ ਆ ਗਈ ਗਾਹਾਂ ਪੈਗ ਦੀ ਗੱਲ, ਆ ਗਈ ਸਰ। ਐਦੂ ਮੂਰਖਤਾਈ ਕੀ ਹੋਊਗੀ? ਮੰਤਰੀ ਦੀ ਘਰ ਵਾਲੀ ਮਤਲਬ ਉਹ ਕਰ ਦੂਗੀ ਇਹ ਸਾਰੇ ਬੇਸਮਝੀ ਦੀਆਂ ਗੱਲਾਂ। ਚਿੱਠੀਆਂ ਵੀ ਵਾਇਰਲ ਹੋਈਆਂ ਨਾ? ਕੋਈ ਵਾਰ ਨਹੀਂ ਹੋਇਆ, ਕੁਛ ਨਹੀਂ ਹੋਇਆ। ਰਾਤ ਨੂੰ 12 ਵਜੇ ਮੀਟਿੰਗਾਂ ਹੁੰਦੀਆਂ ਰਹੀਆਂ। ਮੀਟਿੰਗਾਂ ਤਾਂ ਦਿਨੇ ਵੀ, ਰਾਤ ਨੂੰ ਸਾਡੀਆਂ ਆਪਦੀਆਂ ਮੀਟਿੰਗਾਂ ਹੁੰਦੀਆਂ ਦੀਆਂ, ਹੋਰ ਤਾਂ ਕਿਸੇ ਨਾਲ ਨਹੀਂ ਹੁੰਦੀਆਂ ਦੀਆਂ। ਮਤਲਬ ਆਪ ਅਸੀਂ ਕਰ ਲੈਂਦੀ, ਜਿਹੜੀਆਂ ਜਥੇਬੰਦੀ ਆਪ ਚ ਵਿਚਾਰ ਰੱਖਦੇ ਸੀ, ਰਾਤ ਨੂੰ ਵੀ ਕਰ ਲੈਂਦੇ, ਦਿਨੇ ਵੀ ਕਰ ਲੈਂਦੇ, ਉਹ ਦਿੱਕਤ ਨਹੀਂ। ਹੋਰ ਕੋਈ ਮੀਟਿੰਗਾਂ ਤਾਂ ਹੁਣ 12 ਦਿਨਾਂ ਹੋਈਆਂ ਹੀ ਹੋਈਆਂ ਨੇ। ਸ਼ਾਹ ਨਾਲ ਵੀ ਮੀਟਿੰਗ ਹੋਈ ਹੈ। ਇੱਕ ਨਾ ਤੁਸੀਂ ਮੇਰੀ ਗੱਲ ਭੱਜੋ। ਮੈਂ ਕਹਿਣਾ ਜੇ ਕਿਸੇ ਲੀਡਰ ਨੇ ਕੋਈ ਗੱਲਬਾਤ ਕਰ ਵੀ ਲਈ, ਰੂਦੂ ਨੂੰ ਭਾਵੇਂ ਨਾ ਪਤਾ ਹੋਈ ਗੱਲ ਦਾ, ਉਹ ਮਾੜੀ ਨਹੀਂ ਹੁੰਦੀ। ਉਹ ਕੋਈ ਪਾਪ ਕਰਨ ਨਹੀਂ ਗਿਆ, ਉਹ ਇੱਕ ਮੋਰਚੇ ਨੂੰ ਨਿਮੇੜਨ ਵਾਸਤੇ, ਜਿੱਤਣ ਵਾਸਤੇ ਪਾਕਿਸਤਾਨ ਦੀ ਤੇ ਭਾਰਤ ਦੀ ਜੰਗ ਲੱਗ ਗਈ।
ਪਰ ਮੀਟਿੰਗਾਂ ਤਾਂ ਫੇਰ ਵੀ ਹੁੰਦੀਆਂ। ਕੋਈ ਕਹੇ ਤੁਸੀਂ ਮੀਟਿੰਗਾਂ ਕਿਉਂ ਕਰਦੇ ਹੋ, ਜੰਗ ਲੱਗੀ ਹੈ। ਜੰਗ ਨੂੰ ਮਿਟਾਉਣ ਵਾਸਤੇ ਮੀਟਿੰਗਾਂ ਹੁੰਦੀਆਂ। ਜੇ ਕਿਸੇ ਸਾਡੇ ਲੀਡਰ ਨੇ ਕੋਈ ਮਤਲਬ ਸਵਾਲ ਤਾਂ ਇਹ ਖੜਾ ਹੁੰਦਾ ਨਾ ਵੀ ਇਸ ਅੰਦੋਲਨ ਦੇ ਵਿੱਚ ਤੁਸੀਂ ਕਿਹਾ ਕਿ ਬਹੁਤ ਫਰਕ ਆ, ਦਿਨ ਰਾਤ ਦਾ ਫਰਕ ਕਹਿ ਰਹੇ ਹੋ। ਲੜਾਈ ਤਾਂ ਉਸੇ ਐਮਐਸਪੀ ਦੀ ਲੜ ਰਹੇ ਆ ਨਾ, ਲੜਾਈ ਤਾਂ ਉਸੇ ਜਿਹੜਾ ਤੁਸੀਂ ਕਹਿ ਰਹੇ ਹੋ ਬਿਜਲੀ ਐਕਟ ਦੀ ਲੜ ਰਹੇ ਆ ਨਾ। ਤੇ ਲੋ ਮੇਰੀ ਗੱਲ ਤਾਂ ਸੁਣੋ, ਮੰਗਾ ਤੁਸੀਂ ਕਿਹੜੀ ਲੜਾਈ ਤੇ ਮਹਾਪੰਚਾਇਤ ਕਰ ਰਹੇ ਹੋ? ਚਲੋ ਇਹ ਦੱਸ ਦਿਓ ਤੁਸੀਂ ਕਿਹੜੀ ਲੜਾਈ ਤੇ ਮਹਾਪੰਚਾਇਤ ਕਰ ਰਹੇ ਹੋ? ਉਹੀ ਮੰਗਾ ਜਿਹੜੀ ਸਾਮੀਆਂ, ਜਿੰਨੀਆਂ ਮੰਗਾ ਡੱਲੇਵਾਲ ਸਾਹਿਬ ਲੈ ਕੇ ਗਿਆ ਉਨੀਆਂ ਮੰਗਾ ਸਾਡੇ ਕੋਲ ਨੇ, ਉਹੀ ਸਾਮੀਆਂ। ਦੋ ਫਾੜ ਨਹੀਂ ਹੋ ਰਹੇ? ਕੌਣ ਕਰਦਾ ਦਫਾੜ? ਅਸੀਂ ਤਾਂ ਹੱਥ ਬੰਨ੍ਹਣ ਨੂੰ ਤਿਆਰ ਆ ਵੀ ਯਾਰ ਏਕਤਾ ਕਰ ਲਓ, ਆ ਜਾਓ ਮਤ ਏਕਤਾ ਕਰ ਲਈਏ। ਹੁਣ ਜਿਹੜੇ ਮੰਨ ਨਹੀਂ ਰਹੇ, ਜਿਹੜੇ ਹੱਥ ਖੜੇ ਕਰਾ ਰਹੇ ਨੇ ਰਾਜਨੀਤਿਕ ਲੋਕ, ਲਿਜਾਣੇ ਕਿ ਨਹੀਂ ਲਿਜਾਣੇ ਸਮਝ ਲੈ। ਜਿਹੜੇ 3-3 ਹਜ਼ਾਰ ਕਰੋੜ ਰੁਪਏ ਦਾ ਦੋਸ਼ ਲਾਉਂਦੇ ਨੇ, ਜਿਹੜੇ ਰਾਜੇਵਾਲ ਨੂੰ ਸਟੇਜ ਤੋਂ ਕਹਿੰਦੇ ਨੇ ਵੀ ਇਹ ਤਾਂ ਗਦਾਰ ਹੈ, ਐਸੇ ਸਟੇਜ ਤੋਂ ਜਿਹੜੀ ਚੱਲ ਰਹੀ ਉੱਥੇ ਸਮਝ ਲੈ। ਇੱਕ ਨੇ ਸਟੇਜ ਤੋਂ ਸੀਨੀਅਰ ਲੀਡਰ ਲੀਡਰ ਨੇ ਬੋਲਿਆ ਟਕੈਤ ਤਾਂ ਅੰਦੋਲਨ ਨੂੰ ਵੇਚ ਦਿੰਦਾ ਹੈ। ਕਿਹੜਾ ਅੰਦੋਲਨ ਵੇਚਤਾ ਟਕੈਤ ਨੇ? ਕਿਹੜੀ ਰਾਜੇਵਾਲ ਨੇ ਗਦਾਰੀ ਕਰ ਲਈ? ਮਤਲਬ ਮੈਂ ਪੁੱਛਣਾ ਚਾਹੁੰਦਾ ਉਹਨਾਂ ਨੂੰ, ਸਾਰੀ ਜ਼ਿੰਦਗੀ ਲਾਈ ਆ ਉਹਨਾਂ ਨੇ ਮਤਲਬ ਅੰਦੋਲਨ ਦੇ ਵਿੱਚ। ਫਿਰ ਉਦੋਂ ਨੌਜਵਾਨਾਂ ਨੇ ਕਿਹੜੀ ਗਦਾਰੀ ਕਰ ਲਈ ਸੀ ਜਦੋਂ ਤੁਸੀਂ ਸਟੇਜ ਤੋਂ ਕਿਹਾ? ਨੌਜਵਾਨਾਂ ਨੂੰ ਨਹੀਂ ਕਿਹਾ, 3-4 ਬੰਦਿਆਂ ਨੂੰ ਕਿਹਾ, 3-4 ਬੰਦਿਆਂ ਨੂੰ ਕਿਹਾ। 27 ਜਨਵਰੀ 2021 ਨਹੀਂ ਖੜੇ ਢਿੱਲੋਂ ਸਾਹਿਬ, ਕਿਹੜੇ ਬੰਦਿਆਂ ਨੂੰ ਕਿਹਾ? ਗੱਲ ਮੇਰੇ ਕਿਉਂ ਨਾ ਮੈਂ ਨਾ ਦੁਬਾਰੇ ਬਦਲ ਕੇ ਮੈਂ ਕਿਉਂ ਛੇੜਾਂ? ਅਸੀਂ ਕੁਝ ਬੰਦਿਆਂ ਨੂੰ ਕਿਹਾ, ਗਿਣਤੀ ਦੇ ਬੰਦਿਆਂ ਨੂੰ ਜਿਹੜਿਆਂ ਨੇ ਗਵਾਹੀ ਕਰੀ, ਉਦੋਂ ਦੂਜੇ ਨੂੰ ਕਿਸੇ ਨੂੰ ਕੁਝ। ਉਹਨਾਂ ਨੇ ਗਦਾਰੀ ਕਿਹੜੀ ਕਰੀ ਸੀ? ਚਲੋ ਮੈਂ ਬਸ ਜਿਹੜੀ ਮੈਂ ਗੱਲ ਜਨਵਰੀ 2021 ਦੀ ਗੱਲ ਯਾਦ ਆ? ਹਾਂ, ਜਦੋਂ ਪੰਨੂ ਪੰਧੇਰ ਦੀ ਸਟੇਜ ਤੇ ਗੋਲੇ ਸੁੱਟੇ ਜਾ ਰਹੇ ਸੀ, ਬੀਬੀਆਂ ਨੂੰ ਚੁੱਕਿਆ ਜਾ ਰਿਹਾ ਸੀ, ਰਣਜੀਤ ਸਿੰਘ ਦੇ ਕੇਸ ਖਿੱਚੇ ਜਾ ਰਹੇ ਸੀ, ਯਾਦ ਆ ਉਹ ਸਾਰਾ? ਯਾਦ ਆ। ਉਦੋਂ ਕਿਉਂ ਨਹੀਂ ਏਕਤਾ ਦੀ ਗੱਲ ਹੋਈ? 20 ਦਿਨ ਮਗਰੋਂ ਜਾਂਦਾ ਪੰਧੇਰ ਸਾਥੋਂ, ਸਾਨੂੰ ਤਾਂ ਉੱਥੇ ਰੋਕ ਲਿਆ। ਢਿੱਲੋਂ ਸਾਹਿਬ ਆਪ ਹੀ ਜਵਾਬ ਦੇ ਪੰਧੇਰ ਨੂੰ ਸਾਥੋਂ ਮੂਹਰੇ ਕਿਵੇਂ ਬਾਹਤ ਆ ਜਾ। ਗਾਹਾਂ ਗੱਲ ਤਾਂ ਫੇਰ ਕਰ ਲਾਂਗੇ ਆਪਾਂ, ਬਸ ਜਿਵੇਂ ਗਰਾਹਾਂ ਮਗਰ ਰੋਕਿਆ ਸੀ, ਪੰਧੇਰ ਨੂੰ ਸਾਡੇ ਮਗਰਲੇ ਪਾਸੇ ਕਿਉਂ ਨਾ ਰੋਕਿਆ? ਪ੍ਰਸ਼ਾਸਨ ਨੇ, ਸਰਕਾਰ ਨੇ, ਕਿੱਥੇ ਗੜਬੜਾ? ਤੁਸੀਂ ਕੀ ਮੰਨਦੇ? ਮੈਂ ਕਾਨੂੰਨ ਕੁਛ ਕਹਿਣ ਦੀ ਲੋੜ ਨਹੀਂ। ਇਸੇ ਕਰਕੇ ਤੁਹਾਡੇ ਕੋਲ ਆਏ ਨਾ ਇਹ ਗੱਲਾਂ ਦੇ ਜਵਾਬ। ਤੁਸੀਂ ਕੀ ਮੰਨਦੇ ਹੋ? ਮੈਂ ਤੁਹਾਨੂੰ ਪੁੱਛਣਾ ਚਾਹਣਾ, ਗਰਾਹਾਂ ਨੂੰ ਐਡੀ ਵੱਡੀ ਜਥੇਬੰਦੀ ਗਰਾਹਾਂ ਨੂੰ ਮਗਰ ਰੋਕ ਲਿਆ, ਸਾਡੀ ਸਟੇਜ ਤੇ ਕਰਾਉਣ ਨਹੀਂ ਦਿੱਤਾ, ਠੀਕ ਹੈ ਨਾ ਗੱਲ? ਰੋਕਿਆ ਕਿਹਨੇ ਆ? ਪ੍ਰਸ਼ਾਸਨ ਨੇ ਵੀ ਇਦੋਂ ਗਾਹਾਂ ਚੱਲ ਉਹਨਾਂ ਨੇ ਸਿਆਣ ਸੋਚ ਹੀ ਬੁੱਝ ਲਿਆ ਵੀ ਅਸੀਂ ਗਾਹਾਂ ਜਾਣਾ ਨਹੀਂ, ਮਗਰ ਬਹਿ ਗਏ ਸਾਥੋਂ, ਠੀਕ ਹੈ। ਇਹ ਸਾਥੋਂ ਮਗਰਲੇ ਪਾਸੇ ਕਿਉਂ ਨਾ ਬੈਠਾ ਗਾਹਾਂ, ਕਿਉਂਕਿ ਕਾਰਨ ਕੀ ਹੈ? ਇਸੇ ਕਰਕੇ ਤੁਹਾਡੇ ਕੋਲ ਆਏ ਅੱਜ ਵੀ ਤੁਸੀਂ ਜਵਾਬ ਇਹ ਤਾਂ ਫਿਰ ਪੰਧੇਰ ਹੀ ਦੱਸ ਸਕਦਾ ਵੀ ਉਹ ਕਿਉਂ ਗਾਹਾਂ ਕਿਵੇਂ ਵਗ ਗਿਆ। ਹੁਣ ਜਦੋਂ ਮੱਚਦੀ ਅੱਗ 'ਚ ਅਸੀਂ ਜਾਵਾਂਗੇ ਗਾਹਾਂ ਟੱਪ ਕੇ ਇੱਕ ਵੱਡੀ ਸਟੇਜ ਤੋਂ, ਫਿਰ ਤਾਂ ਹਮਲਾ ਵੀ ਹੋ ਸਕਦਾ ਹੈ। ਉਹਦੀ ਮਦਦ ਕਰਨਾ ਤਾਂ ਉਹ ਲਿਜਾਣ ਵਾਲੇ ਤੁਹਾਡਾ ਧਰਮ ਨਹੀਂ ਸੀ ਉਹਦੀ ਮਦਦ ਕਰਨਾ। ਕਰੀਏ ਬਾਕੀ ਬਸ ਥੋੜਾ ਜਿਹਾ ਇੱਕ ਬਚਤ ਰੱਖੀ ਸੀ ਵੀ ਉਹ 5-4 ਹਜ਼ਾਰ ਬੰਦਾ ਉਹ ਆ ਗਿਆ ਉਧਰੋਂ, 5000 ਸਾਡਾ ਮੁੰਡਾ ਵਗ ਜੇ, ਵੱਡਾ ਜਾਨੀ ਨੁਕਸਾਨ ਹੋ ਜੇ, ਵੀ ਤਰੀਕੇ ਨਾਲ ਰੋਕਿਆ ਜਾਵੇ ਉਹਨਾਂ ਨੂੰ। ਆਪ 'ਚ ਉਹ ਤਾਂ ਚਾਹੁੰਦੇ ਸੀ ਵੀ ਲੜਾਈ ਹੋ ਜੇ, ਸਾਡੇ RRS ਦੇ 5-7 ਬੰਦੇ ਮਾਰ ਦੇਣ, ਪੁਲਿਸ ਦੇ ਮਾਰ ਦੇਣ, ਉਦੋਂ ਬਾਅਦ ਅਸੀਂ ਮੋਰਚਾ ਚੁਕਾ ਦਈਏ। ਉਹੀ ਤਾਂ ਕਰਾਉਣਾ ਚਾਹੁੰਦੇ ਸੀਗੇ, ਉਹਨੂੰ ਅਸੀਂ ਰੋਕ ਲਿਆ। ਸਾਡੇ ਜਿਹੜੇ ਨੌਜਵਾਨ ਖੜ ਜਾਓ ਵੀ ਸਿਆਣੇ ਬੰਦੇ ਜਾਣਗੇ, ਜਾ ਕੇ ਗੱਲ ਕਰਨਗੇ, ਤੁਸੀਂ ਨਹੀਂ ਜਾਣਾ ਕਿਸੇ ਨੇ, ਰੋਕਿਆ ਉਹਨੂੰ। ਜੇ ਕਿਤੇ ਅਸੀਂ ਉੱਥੇ ਸਟੇਜ ਤੇ ਖੁੱਲ੍ਹ ਦੇ ਦਿੰਦੇ, ਉੱਥੇ ਵੱਡਾ ਦਿਖਾਂਤ ਹੋ ਜਾਂਦਾ, ਮਤਲਬ ਸਾਰਾ ਅੰਦੋਲਨ ਉਹਦੀ ਪੱਟਿਆ ਜਾਂਦਾ। ਉਹ ਉਦੋਂ ਤਾਂ ਨਹੀਂ ਹੋਇਆ, ਜਾਂ ਇਹ ਮਗਰੋਂ ਹੋਇਆ ਸੀ ਨਾ, ਇਹ ਤਾਂ ਜਿਹੜਾ ਹਮਲਾ ਤਾਂ ਹੋਇਆ ਬਾਅਦ 'ਚ ਹੋਇਆ ਸੀਗਾ। ਜਿਹੜਾ 26 ਨੂੰ ਮਤਲਬ ਹੋਇਆ, ਉਹ ਕੁਛ ਸ਼ਰਾਰਤੀ ਅਨਸਰ ਲੱਗੇ ਹੋਏ ਤੇ ਮੂਹਰੇ ਉਹਨਾਂ ਨੇ ਕਰਾਤਾ। ਸ਼ਰਾਰਤੀ ਅਨਸਰ ਕਿਵੇਂ ਮੂਹਰੇ ਲੱਗ ਗਏ? ਉਹ ਤਾਂ ਕਹਿੰਦੇ ਨੇ ਵੀ ਸਾਡੇ ਆਗੂ ਸਰਕਾਰ ਸਾਰਾ ਕੁਝ ਫਿੱਟ ਕਰ ਦਿੰਦੀ ਆ, ਵੱਡੀਆਂ ਗੱਲਾਂ ਫਿੱਟ ਕਰ ਦਿੰਦੀ ਆ ਸਰਕਾਰ। ਉਹ ਫੌਜਾਂ ਦੇ ਵਿੱਚ ਬੰਦੇ ਭਰਤੀ ਕਰ ਦਿੰਦੀ ਆ, ਬੱਚਾ ਲਾਉਂਦੀ ਆ। ਜਨਰਲ ਉਸੇ ਸਟੇਟਮੈਂਟ ਤੇ ਜੋ ਪਹਿਲਾਂ ਸੀ। ਕਿਵੇਂ ਅੱਜ ਵੀ ਉਸੇ ਸਟੇਟਮੈਂਟ ਤੇ ਜੋ ਪਹਿਲਾਂ ਸੀ? 2.5 ਸਾਲ ਕੀ ਮਤਲਬ ਮੈਂ ਤੁਹਾਨੂੰ ਕਹੀ ਤੀ ਗੱਲ। ਰਹਿੰਦੀ ਦੁਨੀਆ ਤੱਕ ਕੀ ਇਸੇ ਸਟੇਟਮੈਂਟ ਤੇ ਰਹੋਗੇ ਜਿੰਨਾ ਚਿਰ ਜਾਵਾਂਗੇ। ਅੱਜ ਵੀ ਦੀਪ ਸਿੱਧੂ ਕੁਛ ਨਹੀਂ ਤੁਹਾਡੇ ਲਈ? ਮੈਂ ਕਿਉਂ ਨਾ ਲਵਾਂ ਕਿਸੇ ਦਾ ਮਤਲਬ, ਮੈਂ ਕਿਉਂ ਕਹੂੰਗਾ ਮਤਲਬ। ਇੱਥੇ ਮੇਰੇ ਸਵਾਲ ਕਰਤਾ ਚੰਡੀਗੜ੍ਹ ਪੱਤਰਕਾਰ ਨੇ, ਕਹਿੰਦੇ ਪ੍ਰਧਾਨ ਜੀ ਨੌਜਵਾਨ ਨਹੀਂ ਆਏ। ਮੈਂ ਕਿਹਾ ਨੌਜਵਾਨ ਤਾਂ ਆਏ ਨੇ, ਸ਼ਰਾਰਤੀ ਨਹੀਂ ਆਏ। ਨੌਜਵਾਨ ਤਾਂ ਆਏ ਨੇ। ਸ਼ਰਾਰਤੀ ਕਿਹਨੂੰ ਕਹਿੰਦੇ ਹੋ ਯਾਰ? ਮਤਲਬ ਤੂੰ ਨਹੀਂ ਮੈਨੂੰ 3000 ਦਾ ਜਵਾਬ ਦਿੱਤਾ, ਸਵਾਲ ਤਾਂ ਮੈਂ ਕਿਉਂ ਦੂੰ? ਤੂੰ ਆ ਕੇ 9 ਲੈ ਦੂੰ, ਤੂੰ 3000 ਦਾ 9 ਲੈ ਦੇ, ਮੈਂ ਲੈ ਦੂੰ ਸੱਚੀ ਲੈ ਕੁਛ ਹੋ ਜੇ ਵੀ ਇਹ ਬੰਦੇ ਨੇ ਕਿਹਾ, ਕਹਿ ਦੇ ਵੀ ਇਹ ਬੰਦੇ ਨੇ ਕਿਹਾ 3000, ਮੈਂ 9 ਲਾਉਂਦੀ ਫਿਰ ਸਾਰਿਆਂ ਦਾ ਜਿਹੜੇ ਪਹਿਲਾਂ ਲਏ ਨੇ। ਹਾਂ ਕਰ ਲੈ, ਦੇਖ
ਨਹੀਂ 3000 ਵਾਲਾ ਤਾਂ ਤੁਹਾਡਾ ਬੰਦਾ ਹੀ ਆ ਨਹੀਂ ਖਾ ਫਿਰ ਤੂੰ ਅਸੀਂ ਕਿਉਂ ਦੇਖੋ ਫਿਰ ਮੈਂ ਕਿਉਂ ਨਾ ਲਊਂਗਾ? ਮੈਂ ਸ਼ਰਾਰਤੀ ਕਹਤਾ ਉਹਨਾਂ ਨੂੰ ਜਿਹੜੇ ਗੜਬੜ ਕਰੀਏ, ਮੈਂ ਨਾ ਕਿਉਂ ਲਊਂਗਾ? ਜਿਨ੍ਹਾਂ ਨੇ 26 ਜਨਵਰੀ ਨੂੰ ਕਰੀ ਹੈ। ਹਾਂ, ਜਿਹੜੇ 26 ਜਨਵਰੀ ਕਰੀ, ਬਸ ਉਨੀ ਗੱਲ ਮੈਂ ਕਹੀ ਤੀ। ਮੈਨੂੰ ਮੈਂ ਕਿਉਂ ਨਾ ਲਊ? ਨਾ ਪਹਿਲਾਂ ਲੈਣਾ ਹੋਣੇ ਜੀ ਬਿਲਕੁਲ। ਤਾਂ ਅਸੀਂ ਇਸ ਵਕਤ ਜਿਹੜੀ ਇਹ ਗੱਲਬਾਤ ਸੀ ਉਹ ਰੁਲਦੂ ਸਿੰਘ ਮਾਨਸਾ ਦੇ ਨਾਲ ਕਰ ਰਹੇ ਸੀ। ਤਾਂ ਇਹ ਗੱਲਬਾਤ ਕਿਸਾਨ ਅੰਦੋਲਨ ਨੂੰ ਲੈ ਕੇ ਹੋਈ ਆ। ਬੇਸ਼ੱਕ ਉਹ 2020 ਦਾ ਕਿਸਾਨ ਅੰਦੋਲਨ ਹੋਵੇ ਤੇ ਬੇਸ਼ੱਕ ਉਹ 2024 ਦਾ ਕਿਸਾਨ ਅੰਦੋਲਨ ਹੋਵੇ, ਪਰ ਅੰਦੋਲਨ ਦੇ ਵਿੱਚੋਂ ਨਿਕਲਿਆ ਕੀ ਕੁਝ ਆ ਉਹ ਤਾਂ ਵਕਤ ਦੱਸੇਗਾ ਜਾਂ ਤੁਹਾਡੇ ਕਮੈਂਟ ਦੱਸਣਗੇ ਕਿ ਰੁਲਦੂ ਸਿੰਘ ਮਾਨਸਾ ਦੇ ਨਾਲ ਜੋ ਗੱਲਾਂ ਹੋਈਆਂ ਨੇ ਉਹ ਕਿੰਨੀਆਂ ਕੁ ਸਹੀ ਹੋਈਆਂ ਨੇ ਤੇ ਕਿੰਨੀਆਂ ਕੁ ਗਲਤ ਹੋਈਆਂ ਨੇ। ਤਾਂ ਸੋ ਮੈਂ ਤੁਹਾਡੇ ਰੂਬਰੂ ਇਹ ਇੱਕ ਮੁਲਾਕਾਤ ਲੈ ਕੇ ਹੋਇਆ ਸੀ, ਤਾਂ ਇਸ ਤੋਂ ਬਾਅਦ ਲਗਾਤਾਰ ਜਿਹੜੀਆਂ ਮੁਲਾਕਾਤਾਂ ਨੇ ਉਹ ਲੈ ਕੇ ਹਾਜ਼ਰ ਹੁੰਦਾ ਰਹਾਂਗਾ। ਰੁਲਦੂ ਸਿੰਘ ਜੀ ਕੁਛ ਹੋਰ ਤਾਂ ਨਹੀਂ ਕਹਿਣਾ? ਖਾਲਸਾ ਬਹੁਤ ਕੁਝ ਕਹਿ ਲਿਆ ਜੀ। ਤਾਂ ਰੁਲਦੂ ਸਿੰਘ ਜੀ ਵੀ ਫਤਿਹ ਬੁਲਾ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਅਜਿਹੀਆਂ ਮੁਲਾਕਾਤਾਂ ਹੁੰਦੀਆਂ ਰਹਿਣੀਆਂ ਨੇ। ਸ਼ੁਰੂਆਤ ਇੱਥੋਂ ਕਰ ਲਈਏ ਕਿ ਪਹਿਲਾਂ ਵਾਲੇ ਅੰਦੋਲਨ ਤੇ ਹੁਣ ਵਾਲੇ ਅੰਦੋਲਨ ਦੇ ਵਿੱਚ ਫਰਕ ਕਿੰਨਾ ਕੁ ਮੰਨਦੇ ਹੋ? ਹੁਣ ਕਿੱਥੇ 32 ਕਿੱਥੇ 4। ਫਿਰ ਇਹਨਾਂ ਨੇ ਬਿਆਨ ਦਿੱਤਾ ਵੱਡੀ ਪੱਧਰ ਵੀ 17 ਜਥੇਬੰਦੀਆਂ, 17 ਪੰਜਾਬ 'ਚ ਨਹੀਂ ਹੈਗੀਆਂ। ਕਿੱਥੇ 17 ਕਿੱਥੇ 400। ਇਹ 3-4 ਗੱਲਾਂ ਦਾ ਫਰਕ ਹੈ। ਪਰ ਇਕੱਠ ਤਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਲੱਗ ਰਿਹਾ ਉੱਥੇ। ਐਤਕੀ ਇਕੱਠ ਮੇਰੇ ਹਿਸਾਬ ਤੋਂ ਉਹ ਵੱਧ ਤੋਂ ਵੱਧ 15,000, ਘੱਟ ਤੋਂ ਘੱਟ 10,000। ਇਦੋਂ ਵੱਧ ਇਸ ਵਾਰ ਕਿਉਂ ਇੰਨੇ ਭੁਲੇਖੇ ਪੈ ਰਹੇ ਨੇ ਕਿ ਅਸੀਂ ਸਾਡੇ ਤੋਂ ਬਿਨਾਂ ਅੰਦੋਲਨ ਹੀ ਨਹੀਂ ਜਿੱਤਿਆ ਜਾਣਾ, ਸਾਡੇ ਤੋਂ ਬਿਨਾਂ ਦਿੱਲੀ ਨਹੀਂ ਪਹੁੰਚ ਸਕੇ, ਜਾਂ ਸਾਡੇ ਤੋਂ ਬਿਨਾਂ ਸਰਕਾਰ ਦੇ ਨਾਲ ਪੰਗੇ ਹੀ ਨਹੀਂ ਲਿਆ ਗਿਆ? ਕਿਸਾਨ ਦੇ ਉੱਪਰ ਬੁਲਟ ਦਾਗੀਆਂ ਜਾ ਰਹੀਆਂ ਨੇ। ਇੱਕ ਸਵਾਲ ਜਿਹੜਾ ਕਿ ਕਾਫੀ ਵਾਇਰਲ ਹੋ ਰਿਹਾ, ਇੱਕ ਕੁੜੀ ਨੇ ਪੁੱਛਿਆ ਸੀਗਾ ਸਵਾਲ, ਉਹ ਕਹਿੰਦੀ ਕਿ ਕੀ ਕਿਸਾਨ ਆਗੂਆਂ ਦੀ ਇਸ ਵਾਰ ਹੈਂਕੜਬਾਜ਼ੀ ਸਮਝੀਏ? ਹੈਂਕੜਬਾਜ਼ੀ ਕਿਸੇ 'ਚ ਨਹੀਂ। ਮੇਰੀ ਗੱਲ ਸੁਣੋ, ਇੱਕ ਫੋਰਨ ਤਾਂ ਪਹਿਲੇ ਸਾਡੇ ਚੱਲਦਾ। ਕੀ ਮੰਨਦੇ ਹੋ ਵੀ ਤੁਸੀਂ ਉਹ ਅੰਦੋਲਨ ਜਿੱਤ ਲਿਆ ਸੀ? ਹਾਂ ਬਿਲਕੁਲ। ਮੈਂ ਅੱਜ ਵੀ ਐਮਐਸਪੀ ਦੀ ਲੜਾਈ ਨਹੀਂ ਢਿੱਲੋਂ ਸਾਹਿਬ ਬੈਠੇ ਹੋਏ, ਮੈਨੂੰ ਜਵਾਬ ਦੇ ਦੇਣ ਦੇ। ਬਿਜਲੀ ਐਕਟ ਤਾਂ ਫਿਰ ਵੀ ਲਾਗੂ ਨਹੀਂ, ਬਿਲਕੁਲ ਨਹੀਂ। ਉਹਨਾਂ ਨੇ ਮੰਨ ਲਿਆ ਵੀ ਅਸੀਂ ਮਤਲਬ ਇਹਨੂੰ ਖਤਮ ਕਰ ਦਾਂਗੇ। ਮੇਰੀ ਗੱਲ ਸੁਣੋ, ਤਿੰਨੇ ਕਾਲੇ ਕਾਨੂੰਨ ਛੋਟੇ ਖਤਮ ਕਰੇ, ਉਹ ਮੰਗਾਂ ਤਾਂ ਉੱਥੇ ਜਾ ਕੇ ਜੁੜੀਆਂ। ਫਿਰ ਦੋਸ਼ੀ ਕੌਣ ਹੈ ਇਸ ਗੱਲ ਦਾ ਵੀ ਜਿਹੜਾ ਏਕਤਾ ਨਹੀਂ ਹੋਣ ਦਿੰਦਾ? ਅਸੀਂ ਤਾਂ ਤਿਆਰ ਸੀ। ਜਦੋਂ ਪਹਿਲਾਂ ਵਾਲਾ ਅੰਦੋਲਨ ਲੜਿਆ ਉਦੋਂ ਤੁਸੀਂ ਕਿਹਾ ਕਿ ਰਾਜਨੀਤਿਕ ਬੰਦਾ ਇੱਥੇ ਨਹੀਂ ਆਊਗਾ। ਬਿਲਕੁਲ। ਰਵਨੀਤ ਸਿੰਘ ਬਿੱਟੂ ਤੁਹਾਡੇ ਉੱਥੇ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਗਏ, ਉਹਨਾਂ ਦਾ ਤੁਸੀਂ ਵਿਰੋਧ ਕਰਿਆ। ਉਹਨਾਂ ਦੇ ਨਾਲ ਕੁਲਵੀਰ ਸਿੰਘ ਜੀ ਗਏ, ਉਹਨਾਂ ਦਾ ਵੀ ਵਿਰੋਧ ਕਰਿਆ। ਜਿਹੜਾ ਰਾਜਨੀਤਿਕ ਲੀਡਰ ਪਹਿਲਾਂ ਵਾਲੇ ਅੰਦੋਲਨ ਦੇ ਵਿੱਚ ਗਿਆ, ਤੁਸੀਂ ਉਹਨਾਂ ਦਾ ਵਿਰੋਧ ਕਰਿਆ। ਫਿਰ ਹੁਣ ਕਿਉਂ ਰਾਜਨੀਤਿਕ ਲੀਡਰ ਤੁਸੀਂ ਇਸ ਅੰਦੋਲਨ ਦਾ ਹਿੱਸਾ ਬਣ? ਏਕਤਾ ਦਾ ਜੇ ਭਗੌੜਾ ਹੈ, ਮੈਨੂੰ ਕਹਿਣਾ ਪਊਗਾ ਡੱਲਿਆ। ਓਸ਼ੋ ਕਹਿੰਦਾ ਕਿ ਰਾਜਨੀਤੀ ਬੁੱਢਿਆਂ ਦੀ ਉਹ ਖੇਡ ਆ ਜਿਹੜੀ ਨੌਜਵਾਨਾਂ ਦੀਆਂ ਲਾਸ਼ਾਂ ਤੇ ਖੇਡੀ ਜਾਂਦੀ ਆ, ਤੇ ਅੱਜ ਅਸੀਂ ਉਸੇ ਰਾਜਨੀਤੀ ਦੀ ਗੱਲ ਕਰਾਂਗੇ ਤੇ ਉਸੇ ਰਾਜਨੀਤੀ ਤੋਂ ਨਿਕਲੇ ਅੰਦੋਲਨਾਂ ਦੀ ਗੱਲ ਕਰਾਂਗੇ, ਕਿਉਂਕਿ ਨੌਜਵਾਨਾਂ ਦੀਆਂ ਲਾਸ਼ਾਂ ਵਿਸਦੀਆਂ ਨੇ ਅੰਦੋਲਨਾਂ ਦੇ ਵਿੱਚ। ਜਦੋਂ ਜਾਂਦੇ ਨੇ ਤਾਂ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੇ ਜੰਗ ਜਾਣ ਵਾਲੇ ਬੰਦੇ ਹੁੰਦੇ ਨੇ ਉਹ ਆਮ ਨਹੀਂ ਹੁੰਦੇ। ਉਹਨਾਂ ਨੂੰ ਪਤਾ ਹੁੰਦਾ ਕਿ ਅਸੀਂ ਮਰ ਵੀ ਜਾਣਾ, ਅਸੀਂ ਉੱਥੇ ਖੱਪ ਵੀ ਜਾਣਾ, ਪਰ ਫਿਰ ਵੀ ਅੰਦੋਲਨ ਦੇ ਵੱਲ ਨੂੰ ਉਹ ਮੂੰਹ ਕਰਕੇ ਤੁਰਦੇ ਨੇ ਤੇ ਅੰਦੋਲਨ ਦਾ ਹਿੱਸਾ ਬਣਦੇ ਨੇ। ਇਸ ਵਕਤ ਅਸੀਂ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਦੇ ਨਾਲ ਬੈਠੇ ਹਾਂ, ਕਿਉਂਕਿ ਇਹ ਤਸਵੀਰ ਇਸੇ ਕਰਕੇ ਤੁਹਾਡੇ ਰੂਬਰੂ ਕਰਨ ਲੱਗੇ ਹਾਂ। ਇੱਕ ਕਿਸਾਨੀ ਅੰਦੋਲਨ ਚੱਲ ਰਿਹਾ, ਪੰਜਾਬ ਤੇ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਕਿਸਾਨ ਨੇ, ਤੇ ਦੂਸਰੇ ਪਾਸੇ ਕਿਸਾਨ ਲੀਡਰਾਂ ਦੇ ਵਿੱਚ ਵਾਦ ਵਿਵਾਦ ਵੀ ਖੜਾ ਹੁੰਦਾ ਨਜ਼ਰ ਆ ਰਿਹਾ। ਅਸੀਂ ਸਵਾਗਤ ਕਰਦੇ ਹਾਂ ਜੀ, ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਵਰਕਲ ਸਾਹਿਬ। ਰੁਲਦੂ ਜੀ, ਸ਼ੁਰੂਆਤ ਇੱਥੋਂ ਕਰ ਲਈਏ ਕਿ ਪਹਿਲਾਂ ਵਾਲੇ ਅੰਦੋਲਨ ਤੇ ਹੁਣ ਵਾਲੇ ਅੰਦੋਲਨ ਦੇ ਵਿੱਚ ਫਰਕ ਕਿੰਨਾ ਕੁ ਮੰਨਦੇ ਹੋ? ਮੇਰਾ ਖਿਆਲ ਹੈ ਵੀ ਕਾਫੀ ਅੰਤਰ ਹੈ, ਬਹੁਤ ਜ਼ਿਆਦਾ ਵੱਡਾ ਅੰਤਰ ਹੈ ਪਹਿਲਾਂ ਵਾਲੇ ਅੰਦੋਲਨ ਨੂੰ। ਪਹਿਲਾਂ ਵਾਲਾ ਅੰਦੋਲਨ ਸ਼ੁਰੂ ਕੀਤਾ ਗਿਆ ਸੀ ਪੰਜਾਬ ਤੋਂ। ਪਹਿਲਾਂ ਟਰੈਕਟਰ ਮਾਰਚ ਕੀਤਾ, ਫਿਰ ਸੜਕਾਂ ਜਾਮ ਕੀਤੀਆਂ, ਫਿਰ ਸੜਕਾਂ ਜਾਮ ਤੋਂ ਰੇਲਾਂ ਰੋਕੀਆਂ। ਉਹ 3 ਮਹੀਨੇ ਅੰਦੋਲਨ ਪਹਿਲਾਂ ਸ਼ੁਰੂ ਹੋ ਗਿਆ ਸੀ ਇੱਥੇ। ਉਹ ਹੌਲੀ ਹੌਲੀ ਭਖਦਾ ਮਤਲਬ ਜੇ ਕਹਿ ਦਈਏ ਸਾਰੇ ਭਾਰਤ ਦੇ ਵਿੱਚ ਫੈਲ ਗਿਆ। ਇੱਕ ਤਾਂ ਇਹਦਾ ਇਹੀ ਫਰਕ ਹੈ। ਇੱਕ ਇਹ ਫਰਕ ਹੈਗਾ, ਉਦੋਂ ਸਾਡੀ ਇਕਜੁੱਟਤਾ ਸੀ। ਜਿਵੇਂ ਪੰਜਾਬ ਦੇ ਵਿੱਚ 12 ਜਥੇਬੰਦੀਆਂ ਦਾ ਇੱਕ ਗਰੁੱਪ ਬਣਿਆ ਹੋਇਆ ਸੀ, 13 ਦਾ ਇੱਕ ਬਣਿਆ ਹੋਇਆ ਸੀ। 13 ਗਰੁੱਪ ਹੈਗਾ ਸੀ ਰਾਜੇਵਾਲ ਸਾਹਿਬ ਨਾਲ,
12 ਹੈਗਾ ਦੀ ਸਾਡੇ ਨਾਲ। ਅਸੀਂ ਪਹਿਲਾਂ ਦੋਨੇ ਗਰੁੱਪ ਇਕੱਠੇ ਹੋਏ, ਆਪਦੇ ਮਤਭੇਦ ਪਾਸੇ ਕੱਢੇ, ਆਪਦੇ ਵਿਚਾਰ ਪਾਸੇ ਰੱਖੇ। ਬਾਕੀ ਦੇ ਮੋਗੇ ਮੀਟਿੰਗ ਹੋਈ, ਉੱਥੇ ਮੈਂ ਖੁਦ ਆਪ ਕਿਹਾ ਵੀ ਰਾਜੇਵਾਲ ਸਾਹਿਬ ਦੀ ਪ੍ਰਧਾਨਗੀ ਹੋਣੀ ਚਾਹੀਦੀ ਹੈ। ਇਹ ਲੱਗ ਜੇ ਪਤਾ ਵੀ ਇਕਤਾ ਹੋ ਗਈ, ਰਾਜੇਵਾਲ ਦੀ ਪ੍ਰਧਾਨਗੀ ਹੋਈ। ਅਸੀਂ ਆਪਦੇ ਸਾਰੇ ਵਿਚਾਰ ਛੱਡ ਕੇ ਅਸੀਂ ਇਹਦੀ ਸ਼ੁਰੂਆਤ ਕਰਤੀ। ਫਿਰ ਸਾਡੀਆਂ ਚੰਡੀਗੜ੍ਹ ਤੁਸੀਂ ਆਉਂਦੇ ਰਹੋ ਜੀ, ਕਈ ਪ੍ਰੈਸ ਕਾਨਫਰੰਸਾਂ ਹੋਈਆਂ, ਅਸੀਂ ਮੀਟਿੰਗਾਂ ਕਰੀਆਂ ਵੀ ਆਪਾਂ ਗਾਹਾਂ ਤਿਆਰੀ ਕਰਨੀ ਹੈ ਦਿੱਲੀ ਦੀ। ਉਹ ਹੌਲੀ ਹੌਲੀ ਕਰਦੇ ਕਰਦੇ ਸਾਡੀਆਂ ਮਤਲਬ 32 ਜਥੇਬੰਦੀਆਂ ਹੋ ਗਈਆਂ, ਚੱਲ ਪਏ। ਇੱਕ ਉਦੋਂ ਅਸੀਂ ਇਹ ਕਹਿ ਕੇ ਤੁਰੇ ਸੀਗੇ ਵੀ ਅਸੀਂ ਜਿੱਥੇ ਸਰਕਾਰ ਸਾਨੂੰ ਰੋਕੂਗੀ ਅਸੀਂ ਗਾਹਾਂ ਨਹੀਂ ਜਾਣਾ, ਬੈਠਾਂਗੇ। ਸਰਕਾਰ ਨੇ ਮੇਰਾ ਖਿਆਲ ਇਸ ਗੱਲ ਤੋਂ ਭੋਲਾ ਕੰਮ ਰੱਖਿਆ, ਉਹਨੇ ਨਹੀਂ ਇੰਤਜ਼ਾਮ ਤਕੜੇ ਕਰੇ। ਠੀਕ ਹੈ, ਚਲੋ ਨਾਲ ਸਾਡੇ ਨੌਜਵਾਨ ਸੀਗੇ, ਸਾਰੇ ਲੋਕ ਸੀ ਪੰਜਾਬ ਦੇ, ਗਾਹਾਂ ਹਰਿਆਣੇ ਸਰਗਰਮ ਸੀਗੇ। ਕਈ ਥਾਂ 'ਤੇ ਹਰਿਆਣੇ ਵਾਲਿਆਂ ਨੇ ਉਹ ਜਿਹੜੇ ਬੈਰੀਅਰ ਸੀ ਉਹ ਚੱਕਤੇ, ਕਈ ਵਾਰ ਆਪਣੇ ਪੰਜਾਬ ਦੇ ਨੌਜਵਾਨਾਂ ਲਈ ਲੋਕਾਂ ਨੇ ਉਹ ਚੱਕਤੇ, ਤਾਂ ਅਸੀਂ ਦਿੱਲੀ ਪਹੁੰਚ ਗਏ। ਮੋਰਚਾ ਜਚ ਗਿਆ, ਵਧੀਆ ਚੱਲਿਆ। ਅਤੇ ਐਤਕੀ ਜਿਹੜਾ ਪਹਿਲਾਂ ਹੀ ਕਿਹਾ ਗਿਆ ਵੀ ਜੋ ਕੁਛ ਵੀ ਪੰਦਨ ਕਰ ਲਈਏ, ਮਤਲਬ ਵੀ ਅਸੀਂ ਤੋੜ ਕੇ ਜਾਵਾਂਗੇ, ਅਤੇ ਸਰਕਾਰ ਨੇ ਵੀ ਆਪਦੇ ਪੱਕੇ ਪ੍ਰਬੰਧ ਕਰ ਲਏ। ਉਹ ਕੰਧਾਂ ਕੱਢ ਦੇਣੀਆਂ, ਇੱਟਾਂ ਦੀ ਨਹੀਂ ਕੱਢੀਆਂ, ਸਗੋਂ ਬਾਜਰੀ ਦੀਆਂ ਕੱਢਦੀਆਂ, ਲੋਹੇ ਦੇ ਕਿੱਲ ਕੱਢ ਦੇਣੇ, ਉਹਨਾਂ ਨੇ ਵੀ ਆਪਦੀ ਮਜ਼ਬੂਤੀ ਕਰ ਲਈ। ਅਤੇ ਇੱਧਰੋਂ ਜਥੇਬੰਦੀਆਂ ਵੀ ਘੱਟ ਰਹਿ ਗਈਆਂ, ਸਾਰੀਆਂ ਜਥੇਬੰਦੀਆਂ ਤਾਂ ਹੈ ਨਹੀਂ। ਹੁਣ ਜਦੋਂ ਮੰਨੋਗੇ ਇਸ ਮੋਰਚੇ ਦੇ ਵਿੱਚ ਜਿਹੜੀਆਂ 32 ਜਥੇਬੰਦੀਆਂ ਚੋਂ ਸਿਰਫ 4 ਜਥੇਬੰਦੀਆਂ, ਡੱਲੇਵਾਲ ਸਾਹਿਬ, ਸਰਜੀਤ ਫੂਲ, ਸੰਘਾ, ਬਲਦੇਵ ਸਰ, ਪੁਰਾਣੀਆਂ ਚੋਂ ਜੇ ਆਪਾਂ ਕਰਦੇ 32 ਚੋਂ ਜਿਹੜੀਆਂ ਲੜਕੀਆਂ ਆਈਆਂ ਅੰਦੋਲਨ ਉਹ ਚੋਂ 4 ਨੇ। ਹੁਣ ਕਿੱਥੇ 32 ਕਿੱਥੇ 4। ਫਿਰ ਇਹਨਾਂ ਨੇ ਬਿਆਨ ਦਿੱਤਾ ਵੱਡੀ ਪੱਧਰ ਵੀ 17 ਜਥੇਬੰਦੀਆਂ, 17 ਪੰਜਾਬ 'ਚ ਨਹੀਂ ਹੈਗੀਆਂ, ਕੁਛ ਹਰਿਆਣੇ ਦੀਆਂ ਨੇਗੀਆਂ, ਕੁਛ ਰਾਜਸਥਾਨ ਦੀਆਂ ਨੇ, ਕੁਛ ਯੂਪੀ ਦੀਆਂ ਨੇ, ਕੁਛ 2 ਬਾਹਰੋਂ ਹੋਣਗੀਆਂ। ਕਿੱਥੇ 17 ਕਿੱਥੇ 400, ਇਹ 3-4 ਗੱਲਾਂ ਦਾ ਫਰਕ ਹੈ। ਅੰਦੋਲਨ ਤੁਸੀਂ ਕਿਹਾ ਕਿ ਇਸ ਵਾਰ ਜਿਹੜਾ ਅੰਦੋਲਨ ਆ ਉਹਦਾ ਕਾਫੀ ਫਰਕ ਆ। ਜਿਹੜਾ ਪਹਿਲਾਂ ਵਾਲਾ ਅੰਦੋਲਨ ਸੀ ਉਹ ਸਾਰੀਆਂ ਜਥੇਬੰਦੀਆਂ ਨੇ ਇਕੱਠੇ ਹੋ ਕੇ ਲੜਿਆ। ਇਸ ਵਾਰ ਪੰਜਾਬ ਦੀਆਂ 4 ਜਥੇਬੰਦੀਆਂ ਅੰਦੋਲਨ ਲੜ ਰਹੀਆਂ ਨੇ, ਪਰ ਇਕੱਠ ਤਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਲੱਗ ਰਿਹਾ ਉੱਥੇ। ਨਹੀਂ, ਬਿਲਕੁਲ ਐਤਕੀ ਇਕੱਠ ਮੇਰੇ ਹਿਸਾਬ ਤੋਂ ਉਹ ਵੱਧ ਤੋਂ ਵੱਧ 15,000, ਘੱਟ ਤੋਂ ਘੱਟ 10,000, ਇਸ ਤੋਂ ਵੱਧ। ਉਦੋਂ ਗਿਆ ਜੇ ਸਾਰੇ ਭਾਰਤ ਦੇ ਵਿੱਚੋਂ ਲਾ ਦੀਏ, ਵਿੱਚ ਹਰਿਆਣਾ, ਵਿੱਚ ਰਾਜਸਥਾਨ, ਵਿੱਚ ਪੰਜਾਬ, ਵਿੱਚ ਦੂਜੀਆਂ ਸਟੇਟਾਂ, ਯੂਪੀ, ਉਦੋਂ ਲੱਖਾਂ ਦਾ ਗਿਆ ਸੀਗਾ ਪਹਿਲੀ ਵਾਰ। ਅਤੇ ਫਿਰ ਜਦੋਂ ਅਸੀਂ ਜੱਜ ਗਏ ਫਿਰ ਤਾਂ ਉੱਥੇ ਲੱਖਾਂ ਦੀ ਗਿਣਤੀ ਕਹਿੰਦੇ ਇਕੱਠ ਰਹੇਗਾ। ਇਸ ਵਾਰ ਕਿਉਂ ਇੰਨੇ ਭੁਲੇਖੇ ਪੈ ਰਹੇ ਨੇ ਕਿ ਸਾਡੇ ਤੋਂ ਬਿਨਾਂ ਅੰਦੋਲਨ ਹੀ ਨਹੀਂ ਜਿੱਤਿਆ ਜਾਣਾ, ਸਾਡੇ ਤੋਂ ਬਿਨਾਂ ਦਿੱਲੀ ਨਹੀਂ ਪਹੁੰਚ ਸਕੇ, ਜਾਂ ਸਾਡੇ ਤੋਂ ਬਿਨਾਂ ਸਰਕਾਰ ਦੇ ਨਾਲ ਪੰਗੇ ਹੀ ਨਹੀਂ ਲਿਆ ਗਿਆ? ਨਹੀਂ, ਇਹ ਤਾਂ ਅਸੀਂ ਕਿਸੇ ਨੇ ਗੱਲ ਨਹੀਂ ਕਹੀ, ਕਿਸੇ ਦੀ ਲੀਡਰ ਨੇ ਸਾਡੇ। ਪ੍ਰੈਸ ਕਾਨਫਰੰਸ ਦੇ ਜ਼ਰੀਏ ਜਦੋਂ ਤੁਹਾਡੇ ਨਾਲ ਸਵਾਲ ਜਵਾਬ ਹੁੰਦੇ ਨੇ, ਪੱਤਰਕਾਰ ਸਵਾਲ ਜਵਾਬ ਕਰਦੇ ਨੇ, ਤਾਂ ਉਦੋਂ ਵੀ ਪ੍ਰੋਪਰ ਤਰੀਕੇ ਨਾਲ ਜਵਾਬ ਨਹੀਂ ਦਿੱਤੇ ਜਾਂਦੇ ਕਿਸਾਨ। ਨਹੀਂ, ਚਲੋ ਇੱਕ ਤਾਂ 2 ਗੱਲਾਂ ਹੁੰਦੀਆਂ, ਲੀਡਰਸ਼ਿਪ ਵੀ ਕਾਫੀ ਹੁੰਦੀ ਹੈ, ਪ੍ਰੈਸ ਵੀ ਬਹੁਤ ਜ਼ਿਆਦਾ ਹੁੰਦੀ ਹੈ। ਜਿਵੇਂ ਤੁਸੀਂ ਹੁਣ ਅੱਜ ਬਹਿ ਕੇ ਗੱਲ ਪੁੱਛ ਲਓਗੇ, ਉੱਥੇ ਸੰਭਵ ਵੀ ਨਹੀਂ ਹੈਗੀ। ਹਰ ਇੱਕ ਪੱਤਰਕਾਰ ਇਹ ਸੋਚਦਾ ਮੈਂ ਪੁੱਛ ਜਾਂ ਸਵਾਲ। ਮੈਂ ਕਹਿੰਦਾ ਸਾਡੇ ਤੁਸੀਂ ਲੀਡਰਾਂ ਨੂੰ ਪੜ੍ਹੇ ਲਿਖੇ ਜਾਂਦੇ ਹੁੰਦੇ ਹੋ, ਵੀ ਪ੍ਰੈਸ ਹੁੰਦੀ ਹੈ ਜੀ। ਤੁਸੀਂ ਵੀ ਜੇ ਪਹਿਲਾਂ ਆਪਦੀ ਇੱਕ ਮੀਟਿੰਗ ਕਰਕੇ ਆਓ, ਅਸੀਂ ਦੇਖੋ ਅਸੀਂ ਸਰਕਾਰ ਨਾਲ ਮੀਟਿੰਗਾਂ ਕਰੀਆਂ, ਉੱਥੇ ਮੇਰਾ ਖਿਆਲ 12 ਮੀਟਿੰਗਾਂ ਮੰਗੂ ਹੋਈਆਂ, ਸਾਡਾ ਤੈਅ ਕਰਿਆ ਸੀ ਵੀ 4 ਲੀਡਰ ਬੋਲਣਗੇ। ਲੀਡਰ ਸੀ ਬਦਲ ਜ਼ਰੂਰ ਦਿੰਦੇ ਸੀ ਵੀ ਐਤਕੀ ਆਹ 4 ਬੋਲਣਗੇ, ਦੂਜੇ ਦੀ ਤਾਕਤ ਨਹੀਂ ਸੀ ਵੀ ਉਹ ਬੋਲ ਜੇ। ਮੈਂ ਤੁਹਾਨੂੰ ਵੀ ਰਾਏ ਦੇਣੀ ਚਾਹੁੰਦਾ, ਜਿੰਨੀ ਪ੍ਰੈਸ ਤੁਸੀਂ ਬਾਹਰ ਖੜੇ ਤੁਸੀਂ ਰਾਏ ਕਰ ਲਓ ਵੀ ਆਹ 5 ਪੱਤਰਕਾਰ ਇਸ ਮੀਟਿੰਗ ਦੇ ਵਿੱਚ ਕਿਸਾਨਾਂ ਨੂੰ ਸਵਾਲ ਕਰਨਗੇ। ਇੱਕ ਨੇ ਸਵਾਲ ਕਰਤਾ, ਕਿਸਾਨਾਂ ਨੇ ਜਵਾਬ ਦਿੱਤਾ, ਦੂਜੇ ਸੁਣੀ ਗਏ, ਲਿਖੀ ਗਏ, ਦੂਜੇ ਨੇ ਸਵਾਲ ਕਰਤਾ, 5 ਜਾਣੇ ਸਵਾਲ ਕਰੋ ਸੀ ਇੱਕ ਵਾਰੀ। ਹੁਣ ਤੁਸੀਂ ਲੀਡਰ ਉੱਥੇ ਅਸੀਂ 10 ਬੈਠੇ ਹਾਂ ਜਿਹੜੇ ਮੂਹਰੇ ਜਵਾਬ ਦੇਣਾ ਹੈਗਾ, ਜਿਵੇਂ ਕਹਿੰਦੇ 11 ਕਬਾਹੇ ਤੇ ਅਸੀਂ ਇਸ ਗੱਲਬਾਤ 'ਚ। ਅਤੇ ਮੇਰੇ ਖਿਆਲ 'ਚ ਤੁਹਾਡਾ ਹੋਊ 100 ਪੱਤਰਕਾਰ ਮੇਰੇ ਹਿਸਾਬ ਜਿੰਨੀ ਸਾਰੀ ਪ੍ਰੈਸ ਇਕੱਠੀ ਹੋਈ ਸੀ, ਅਤੇ ਸਾਰੇ ਇੱਕ ਲਗਤ ਬੋਲੋਗੇ। ਮੈਨੂੰ ਤਾਂ ਇਹ ਲੱਗਦਾ ਤੁਹਾਡੀ ਸਿਆਣਪ ਵੀ ਰੁੱਝ ਜਾਂਦੀ ਹੈ, ਸਾਡੀ ਤਾਂ ਰੁੱਝਦੀ ਆ ਕਿਸਾਨ ਲੀਡਰਾਂ ਦੀ। ਮਤਲਬ ਜਿਹੜੀ ਪ੍ਰੈਸ ਹੈ, ਜੇ ਕਹਿ ਦਈਏ ਕਲਮ ਤਲਵਾਰ ਨਾਲ ਤਿੱਖੀ ਹੁੰਦੀ ਹੈ, ਜਿਹੜਾ ਬੜਾ ਵੱਡਾ ਕੰਮ ਕਰ ਜਾਂਦੀ ਹੈ। ਜੇ ਉਹ ਦਾ ਸੂਝ ਨਾਲ ਉਹਦਾ ਸਵਾਲ ਨਹੀਂ ਪੁੱਛਣਗੇ, ਮਤਲਬ ਉਹੀ ਜਿਵੇਂ ਆਮ ਜਟਕਾ ਰੌਲਾ ਪੈਂਦਾ, ਰੌਲਾ ਪਾਉਣਗੇ ਉੱਤੋਂ ਦੀ, ਉਹ ਉੱਤੋਂ ਦੀ, ਫਿਰ ਲੀਡਰ ਕੀ ਜਵਾਬ ਦੇ ਦੂਗਾ? ਇੱਕ ਸਵਾਲ ਜਿਹੜਾ ਕਿ ਕਾਫੀ ਵਾਇਰਲ ਹੋ ਰਿਹਾ, ਇੱਕ ਕੁੜੀ ਨੇ ਪੁੱਛਿਆ ਸੀਗਾ ਸਵਾਲ, ਉਹ ਕਹਿੰਦੀ ਕਿ ਕੀ ਕਿਸਾਨ ਆਗੂਆਂ ਦੀ ਇਸ ਵਾਰ ਹੈਂਕੜਬਾਜੀ ਸਮਝੀਏ? ਕਿ ਕਿਸਾਨ ਜਿਹੜਾ SKM ਕਹਿ ਰਿਹਾ, ਅਸੀਂ ਪੋਲੀਟੀਕਲ ਧਿਰ ਦੇ ਵੱਲੋਂ ਵੀ ਉਹਨਾਂ ਨੇ ਚੋਣਾਂ ਲੜੀਆਂ ਨੇ, SKM ਨੇ, ਅਤੇ ਉਹ ਉਹਨਾਂ ਦੇ ਨਾਲ ਸੰਧੀ ਨਹੀਂ ਕਰਨ ਨੂੰ ਤਿਆਰ ਹੈਗਾ, ਜਿਹੜਾ ਗੈਰ ਰਾਜਨੀਤਿਕ ਧੜਾ ਗਾ। ਹੈਂਕੜਬਾਜੀ ਕਿਸੇ 'ਚ ਨਹੀਂ। ਮੇਰੀ ਗੱਲ ਸੁਣੋ, ਮੇਰਾ ਖਿਆਲ ਹੈ ਜਦੋਂ ਆਪਾਂ ਅੰਦੋਲਨ ਜਿੱਤ ਕੇ ਆਏ ਸੀਗੇ, ਆਉਣ ਸਾਰ ਇੱਕ ਫੋਰਮ ਤਾਂ ਪਹਿਲੇ ਸਾਡੇ ਚੱਲਦਾ। ਕੀ ਮੰਨਦੇ ਹੋ ਵੀ ਤੁਸੀਂ ਉਹ ਅੰਦੋਲਨ ਜਿੱਤ ਲਿਆ ਸੀ? ਹਾਂ, ਬਿਲਕੁਲ।
ਮੈਂ ਅੱਜ ਵੀ ਐਮਐਸਪੀ ਦੀ ਲੜਾਈ ਨਹੀਂ ਢਿੱਲੋਂ ਸਾਹਿਬ ਉੱਥੇ ਬੈਠੇ ਹੋਏ ਮੈਨੂੰ ਜਵਾਬ ਦੇ ਦੇਣ ਦੇ। ਇੱਥੋਂ ਅਸੀਂ ਕਿੰਨੀਆਂ ਮੰਗਾਂ ਲੈ ਕੇ ਗਿਆ? ਤਿੰਨੇ ਕਾਲੇ ਕਾਨੂੰਨ, ਬਿਜਲੀ ਐਕਟ, ਪਰਾਲੀ ਐਕਟ। ਬਿਜਲੀ ਐਕਟ ਤਾਂ ਫਿਰ ਵੀ ਲਾਗੂ ਨਹੀਂ ਬਿਲਕੁਲ ਨਹੀਂ, ਉਹਨਾਂ ਨੇ ਮੰਨ ਲਿਆ ਵੀ ਅਸੀਂ ਮਤਲਬ ਇਹਨੂੰ ਖਤਮ ਕਰ ਦਾਂਗੇ। ਮੇਰੀ ਗੱਲ ਸੁਣੋ, ਤਿੰਨੇ ਕਾਲੇ ਕਾਨੂੰਨ ਤੁਹਾਡੇ ਖਤਮ ਕਰੇ, ਉਹ ਮੰਗਾਂ ਤਾਂ ਉੱਥੇ ਜਾ ਕੇ ਜੁੜੀਆਂ। ਸਰਕਾਰੀ ਖਰੀਦ, ਵਡੇਪਾ ਪੈਨਸ਼ਨ, ਲਖੀਵੀਰ ਖੀਰੀ ਵਾਲਾ ਮਸਲਾ, ਸਮਝਣਾ ਗੱਲ, ਇਹ ਕਾਫੀ ਮੰਗਾਂ ਤਾਂ ਉੱਥੇ ਜਾ ਕੇ 10,000 ਰੁਪਇਆ ਪੈਨਸ਼ਨ ਵਡੇਪਾ, ਇਹ ਉੱਥੇ ਜੁੜ ਗਈਆਂ। ਮਤਲਬ ਕੁਛ ਬੰਦੇ ਚਾਹੁੰਦੇ ਸੀ ਵੀ ਇਹ ਅੰਦੋਲਨ ਦੀ ਫੂਕ ਨਿਕਲ ਜੇ ਇੱਥੇ। ਮੈਂ ਜਿਹੜੀ ਗੱਲ ਸੁਣ ਕਰਨੀ ਚਾਹੁੰਦਾਗਾ ਵੀ ਉਹ ਕਹਿੰਦੇ ਸੀ ਵੀ ਤੁਸੀਂ ਲਾ ਲਓ ਵੀ 19 ਤਰੀਕ ਨੂੰ ਐਲਾਨ ਕਰਿਆ ਮੋਦੀ ਨੇ, 11 ਨੂੰ ਉੱਠ ਜਾ 20 ਦਿਨ ਲੱਗੇ ਸਾਡੇ ਉਹਨੂੰ ਸੈੱਟ ਕਰਨ ਤੇ। ਕੁਛ ਤਾਂ ਪ੍ਰੈਸ ਲੱਗੀ ਹੋਈ ਸੀ ਇਸ ਗੱਲ ਤੇ, ਉਹਨੂੰ ਮੈਂ ਮੋਦੀ ਪ੍ਰੈਸ ਕਹਾਂ ਕੀ ਕਹਾਂ ਵੀ ਅੰਦੋਲਨ ਨੂੰ ਇੱਥੇ ਖਰਾਬ ਕੀਤਾ ਜਾਵੇ, ਇੱਥੇ ਰਿਹਾ ਵੀ ਜਾਣਾ ਨਹੀਂ ਜੀ। ਮੇਰੀ ਪ੍ਰੈਸ ਨੇ ਤੁਹਾਡਾ ਸਾਥ ਦਿੱਤਾ? ਨਹੀਂ ਮੈਂ ਕੁਛ ਪ੍ਰੈਸ ਕਿਹਾ ਜੀ, ਮੈਂ ਕੁਛ ਪ੍ਰੈਸ, ਜਿਹੜੀ ਪ੍ਰੈਸ ਨੇ ਤੁਹਾਡਾ ਸਾਥ ਦਿੱਤਾ ਉਹਨਾਂ ਦਾ ਤੁਸੀਂ ਕਿੰਨਾ ਕੁ ਸਾਥ ਦਿੱਤਾ? ਕਿਉਂਕਿ ਕਾਫੀ ਪੱਤਰਕਾਰਾਂ ਨੂੰ NIA ਦੇ ਨੋਟਿਸ ਆਏ, ਕਾਫੀ ਪੱਤਰਕਾਰਾਂ ਨੂੰ ਜੁਰਮਾਨੇ ਭਰਨੇ ਪਏ ਨੇ, ਉਹਨਾਂ ਦਾ ਤੁਸੀਂ ਕਿੰਨਾ ਕੁ ਸਾਥ ਦਿੱਤਾ ਜਥੇਬੰਦੀਆਂ? ਮੇਰੀ ਗੱਲ ਸੁਣੋ, ਆ ਸਾਡਾ ਨੌਜਵਾਨ ਗਿਆ, ਸ਼ਹੀਦ ਹੋ ਗਿਆ, ਜਾਣ ਗਏ, ਤੁਹਾਡੀ ਜਾਨ ਤਾਂ ਨਹੀਂ ਗਈ? ਕੀ ਹੋ ਗਿਆ ਜੇ ਤੁਹਾਡੇ ਤੇ ਇੱਕ ਪਰਚਾ ਦਰਜ ਹੋ ਗਿਆ? ਲਖੀਮਪੁਰ ਖੀਰੀ 'ਚ ਇੱਕ ਪੱਤਰਕਾਰ ਦੀ ਡੈਥ ਹੋਈ ਹੈ। ਨਹੀਂ ਮੇਰੀ ਗੱਲ ਤਾਂ ਸੁਣੋ ਵੀ ਮੇਰਾ ਮਤਲਬ ਕਿ ਜੇ ਪੱਤਰਕਾਰ ਦੀ ਜਾਨ ਜਾਂਦੀ ਆ ਫੇਰ ਹੀ ਸਾਥ ਦਿਓਗੇ? ਨਹੀਂ ਮੇਰਾ ਕਹਿਣ ਦਾ ਮਤਲਬ ਉਸ ਤੇ ਜਾਨਾਂ ਜਾਂਦੀਆਂ ਹੁੰਦੀਆਂ ਸਰ, ਜਾਂਦੀਆਂ ਜਦੋਂ ਲੜਾਈ ਲੜਾਂਗੇ, ਜੰਗ ਲੜਾਂਗੇ, ਉਹ ਤਾਂ ਜਾਨਾਂ ਜਾਂਦੀਆਂ। ਜਿਹੜੀ ਮੈਂ ਤੁਹਾਨੂੰ ਗੱਲ ਕਹਿਣਾ ਵੀ ਹੈਂਕੜਬਾਜੀ, ਅਸੀਂ ਆਏ ਆਪਣਾ ਕੀ ਹੈ ਆਪਣਾ ਗ੍ਰਾਹਾਂ ਸਾਹਿਬ ਅੱਡ ਲੜ ਰਹੀ ਸੀ ਪਹਿਲਾਂ ਵੀ, ਧਨੇਰ ਤੇ ਪੰਨੂ ਅੱਡ ਲੜ ਰਹੇ ਸੀਗੇ, ਠੀਕ ਹੈ ਨਾ ਗੱਲ। ਅਸੀਂ ਇਲੈਕਸ਼ਨ ਚਲੇ ਗਏ, ਕੁਛ ਇਲੈਕਸ਼ਨ ਤੋਂ ਡੱਲੇਵਾਲ ਸਾਹਿਬ ਬਾਹਰ ਰਹਿ ਗਿਆ, ਅਸੀਂ ਫੇਰ ਕੋਸ਼ਟ ਕੀਤੀ, ਸਾਰਾ ਨਾਲ ਹਿੰਮਤ ਜ਼ਿਆਦਾ ਰਾਜਲ ਨੇ ਕਰੀ। ਆਪਣਾ ਕੀ ਸੀਗਾ ਇੱਕ ਖੇਤੀਬਾੜੀ ਹਾਰ ਕਹਿ ਦਈਏ, ਉਹਦਾ ਨਾਂ ਸੀਗਾ, ਉਹਦੀ ਮੌਤ, ਉਹਦਾ ਭੋਗ ਪਾਇਆ ਸੀ ਉਹਨੇ, ਉਹ ਉੱਥੇ ਭੋਗ ਤੇ ਮੈਨੂੰ ਵੀ ਸੱਦ ਲਿਆ। ਅਸੀਂ 11 ਜਥੇਬੰਦੀਆਂ ਬਾਗੀਆਂ। ਰਾਜਲ ਨੇ ਇੱਕ ਗੱਲ ਕਹੀ ਸੀ ਵੀ ਆਪਾਂ ਨੂੰ ਇਕਤਾ ਕਰਨੀ ਚਾਹੀਦੀ ਹੈ, ਜੇ ਕਿਸੇ ਤੋਂ ਫਰਕ ਰਹਿ ਗਿਆ ਉਹ ਬੰਦਾ ਫੀਲ ਕਰ ਲੇ ਵੀ ਮੈਥੋਂ ਫਰਕ ਹੋ ਗਿਆ, ਮੈਂ ਫੀਲ ਕਰਦਾ। ਤੇ ਜਦੋਂ ਮੈਨੂੰ ਬੋਲਣ ਦਾ ਟਾਈਮ ਮਿਲਿਆ ਮੈਂ ਕਿਹਾ ਵੀ ਰਾਜਲ ਸਾਹਿਬ ਤਾਂ ਬਹੁਤ ਵਧੀਆ ਗੱਲ ਕਰੀ, ਜਿਹੜਾ ਬੰਦਾ ਏਕਤਾ ਤੋਂ ਭੱਜੂਗਾ ਉਹ ਕਿਸਾਨਾਂ ਦਾ ਗੁਜ਼ਾਰ ਹੋਊਗਾ। ਮੈਂ ਉੱਥੇ ਇੰਨੀ ਗੱਲ ਕਹਿ ਕੇ, ਤੇ ਨਾਲ ਹੀ ਮੈਂ ਰਾਜਲ ਨੂੰ ਬੇਨਤੀ ਕੀਤੀ ਵੀ ਤੂੰ ਮੀਟਿੰਗ ਸੱਦ ਲੈ। ਤੁਸੀਂ ਕਦੋਂ ਏਕਤਾ ਕੀਤੀ ਹੁਣ? ਸੁਣ ਲਓ ਨਾ ਮੇਰੀ ਗੱਲ ਤਾਂ ਸੁਣ ਲਓ, ਵੀ ਸਾਰੇ ਮੈਨੂੰ ਜਵਾਬ ਤਾਂ ਦੇ ਦੇਣ। ਤਾਂ ਰਾਜਲ ਨੇ 18 ਦੀ ਮੀਟਿੰਗ ਸੱਦ ਲਈ, 18 'ਚ ਕੋਈ ਸਾਡਾ ਫਰਕ ਪੈ ਗਿਆ ਮੀਟਿੰਗ ਜਾਣ 'ਚ, ਉੱਚ ਕੀਤਾ ਨਹੀਂ ਸਾਡੀ। ਦੂਜੀ ਵਾਰ ਅਸੀਂ ਮੀਟਿੰਗ ਸੱਦ ਕੇ ਵੀ ਇਹਦਾ ਹੱਲ ਕਿਵੇਂ ਕਰੀਏ, ਏਕਤਾ ਕਰਨੀ ਲਾਜ਼ਮੀ ਹੈ। ਅਸੀਂ 3 ਕਮੇਟੀਆਂ ਬਣਾਈਆਂ, 5 ਮੈਂਬਰੀ ਕਮੇਟੀ ਜਿਹੜੀ ਰਾਜਾਂ ਨਾਲ ਗੱਲ ਨਹੀਂ, ਉਹਦੇ ਵਿੱਚ ਮੈਂ ਵੀ ਸੀਗਾ, ਤੇ ਇੱਕ ਕਮੇਟੀ ਭਨੇਰ ਨਾਲ ਗੱਲ ਕਰਨੀ ਸੀ, ਇੱਕ ਡੱਲੇਵਾਲ ਸਾਹਿਬ ਨਾਲ ਕਰਨੀ। ਰਾਜਾਂ ਨਾਲ ਮੈਂ 3-4 ਮੀਟਿੰਗਾਂ ਮੈਂ ਖੁਦ ਆਪ ਗਿਆ, 3 ਕਮੇਟੀਆਂ ਹੋਈਆਂ, ਰਾਜਾ ਸਾਹਿਬ ਤਾਂ ਆ ਗਈ, ਹੋ ਗਈ ਇੱਕ ਤਾਂ। ਫਿਰ ਅਸੀਂ ਭਨੇਰ ਕੋਲੇ ਗਈ ਸਾਡੀ ਕਮੇਟੀ, ਉਹਨੇ ਇੱਕ ਗਿੱਦੜ ਚਿੱਠਾ ਲਿਖਤਾ ਜੀ ਪਹਿਲਾਂ ਤੁਸੀਂ ਸ਼ਰਤਾਂ ਮੰਨੋ ਸਾਡੀਆਂ। ਮਤਲਬ ਕੀ ਸੀ ਸਰ? ਚਲ ਸ਼ਰਤਾਂ ਵੀ ਕੁਛ ਵੀ ਹੋਣ, ਅਸੀਂ ਕਹੇ ਵੀ ਦਿੱਲੀ ਵਾਲਾ ਕੰਮ ਦਿੱਲੀ ਰਹਿ ਗਿਆ, ਹੁਣ ਦੁਬਾਰਾ ਏਕਤਾ ਕਰ, ਕੋਈ ਕਿਸੇ ਦੀ ਨਾ ਅਸੀਂ ਤੁਹਾਨੂੰ ਸ਼ਰਤ ਮਨਾਈਏ ਨਾ ਅਸੀਂ ਮੰਨੀਏ। ਅਸੀਂ ਜਵਾਬ ਦਿੱਤਾ। ਡੱਲੇਵਾਲ ਕਹਿੰਦਾ ਮੈਂ ਤਾਂ ਗੱਲ ਹੀ ਨਹੀਂ ਕਰਨੀ। ਏਕਤਾ ਨਾ ਹੋਣ ਦਾ ਜ਼ਿੰਮੇਦਾਰ ਬੰਦਾ ਕੌਣ ਹੈ? ਮੈਂ ਪ੍ਰੈਸ ਨੂੰ ਬੇਨਤੀ ਕਰਦਾ ਵੀ ਕਿਹੜਾ ਬੰਦਾ ਏਕਤਾ ਨਹੀਂ ਚਾਹੁੰਦਾ। ਬਰਨਾਲੇ ਦੇ ਵਿੱਚ ਵੱਡਾ ਇਕੱਠ ਹੋਇਆ, ਭਨੇਰ ਨੇ ਇਹ ਗੱਲ ਕਹੀ ਵੀ ਜੇ ਏਕਤਾ ਵਾਸਤੇ ਹੱਥ ਬੰਨਣੇ ਪੈ ਗਏ ਮੈਂ ਹੱਥ ਵੀ ਮੰਨੂਗਾ। ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ। ਰੂਦੂ ਸਿੰਘ ਵੀ ਕਹਿੰਦਾ ਵੀ ਹੱਥ ਬੰਨਣੇ ਪੈ ਗਏ ਹੱਥ ਮੰਨਾਂਗੇ, ਫਿਰ ਬੰਨ ਲਓ। ਸੁਣ ਲਓ ਮੇਰੀ ਗੱਲ, ਤੂੰ ਹੁਣ ਮੈਨੂੰ ਗੱਲ ਕਰ ਰਿਹਾ ਵੀ ਏਕਤਾ ਉਹਦੇ। ਡੱਲੇਵਾਲ ਨੇ ਕੀ ਕਿਹਾ? 5 ਵਾਰੀ ਲੋਕਾਂ ਦੇ ਹੱਥ ਖੜੇ ਕਰਾਏ, ਬੋਲੋ ਰਾਜਨੀਤਿਕ ਲੋਕਾਂ ਨੂੰ ਲੈ ਕੇ ਜਾਣਾ ਕਿ ਨਹੀਂ। ਹੁਣ ਜਦੋਂ ਲੀਡਰ ਨਹੀਂ ਕਹਿ ਦੂਗਾ, ਲੋਕ ਤਾਂ ਮਗਰ ਨਹੀਂ ਕਹਿਣਗੇ, ਫਿਰ ਦੋਸ਼ੀ ਕੌਣ ਹੈ ਇਸ ਗੱਲ ਦਾ ਵੀ ਜਿਹੜਾ ਏਕਤਾ ਨਹੀਂ ਹੋਣ ਦਿੰਦਾ? ਅਸੀਂ ਤਾਂ ਤਿਆਰ ਸੀ। ਜਦੋਂ ਪਹਿਲਾਂ ਵਾਲਾ ਅੰਦੋਲਨ ਲੜਿਆ ਉਦੋਂ ਤੁਸੀਂ ਕਿਹਾ ਕਿ ਰਾਜਨੀਤਿਕ ਬੰਦਾ ਇੱਥੇ ਨਹੀਂ ਆਊਗਾ। ਬਿਲਕੁਲ। ਰਵਨੀਤ ਸਿੰਘ ਬਿੱਟੂ ਤੁਹਾਡੇ ਉੱਥੇ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਗਏ, ਉਹਨਾਂ ਦਾ ਤੁਸੀਂ ਵਿਰੋਧ ਕਰਿਆ। ਉਹਨਾਂ ਦੇ ਨਾਲ ਕੁਲਵੀਰ ਸਿੰਘ ਜੀ ਗਏ, ਉਹਨਾਂ ਦਾ ਵੀ ਵਿਰੋਧ ਕਰਿਆ। ਜਿਹੜਾ ਰਾਜਨੀਤਿਕ ਲੀਡਰ ਪਹਿਲਾਂ ਵਾਲੇ ਅੰਦੋਲਨ ਦੇ ਵਿੱਚ ਗਿਆ, ਤੁਸੀਂ ਉਹਨਾਂ ਦਾ ਵਿਰੋਧ ਕਰਿਆ, ਫਿਰ ਹੁਣ ਕਿਉਂ ਰਾਜਨੀਤਿਕ ਲੀਡਰ ਉਹਨਾਂ ਇਸ ਅੰਦੋਲਨ ਦਾ ਹਿੱਸਾ ਬਣਨਾ? ਖੜ ਜਾ, ਮੇਰੀ ਗੱਲ ਤਾਂ ਸੁਣੋ। ਮੈਂ ਕਹਿੰਦਾ ਸੀ ਕਿਹਾ ਵੀ ਕਿਸੇ ਰਾਜਨੀਤਿਕ ਬੰਦੇ ਨੂੰ ਬੋਲਣ ਨਹੀਂ ਦੇਵਾਂਗੇ, ਢਿੱਲੋਂ ਸਾਹਿਬ ਬਿਲਕੁਲ ਕਰਿਆ, ਬੋਲਣ ਵੀ ਨਹੀਂ ਦਿੱਤਾ। ਸੁਣ ਲੈ ਮੇਰੀ ਗੱਲ, ਡੱਲੇਵਾਲ ਕਹਿੰਦਾ ਵੀ ਰਾਜਨੀਤਿਕ ਲਿਜਾਣੇ ਕਿ ਨਹੀਂ ਲਿਜਾਣੇ, ਤਾਂ ਇਹਨੇ ਲੱਖਾ ਕੇ ਬੋਲਣ ਦਿੱਤਾ। ਉਹ ਵੀ ਉਹਨੇ ਸਾਡੇ ਨਾਲ ਇਲੈਕਸ਼ਨ ਲੜੀ ਹੈ। ਮਾਤਲ ਲੱਖੇ ਸਿਧਾਣੇ ਨੇ ਅਸੀਂ ਟਿਕਟ ਦਿੱਤੀ, ਲੈ ਲਓ, ਯਾਦ ਕਹਿ ਦੋ ਸਾਤੋਂ ਬਾਹਰ ਹੋ ਕੇ ਲੜ ਲਿਆ, ਉਹ ਲੜੀ ਹੈ। ਲੱਖਾ ਤਾਂ ਇਸ ਚੀਜ਼ ਨੂੰ ਮੰਨਦੇ ਨਹੀਂ, ਕਹਿੰਦਾ ਮੈਂ SSM ਦਾ ਹਿੱਸਾ ਹੀ ਹੈ। ਨਹੀਂ, ਜਾਂ ਨਾ ਸਾਡਾ ਹਿੱਸਾ ਨਾ ਹੋਵੇ ਕਿ ਫਿਰ ਸਾਡੇ ਹਿੱਸੇ ਵਾਲੇ ਜਿਹੜੇ ਰਾਜਨੀਤਿਕ ਉਹ ਨਹੀਂ ਉੱਥੇ ਡੱਲੇਵਾਲ ਸੱਦਣੇ। ਉਹ ਲੱਖਾ ਇਲੈਕਸ਼ਨ ਤਾਂ ਲੜੀ ਹੈ ਨਾ, ਉਹਨੂੰ ਕਿਉਂ ਬੋਲਣ ਦਿੱਤਾ? ਮਤਲਬ ਉਹ ਸਾਰੀ ਮੈਂ ਕਹਿੰਦਾ ਅਗਵਾਈ ਕਰ ਰਿਹਾ ਅੰਦੋਲਨ ਦੀ, ਇਸ ਵਕਤ ਨਾਲ ਰਹਿੰਦਾ। ਲੱਖੇ ਦਾ ਵੀ ਵਿਰੋਧ ਹੋਇਆ? ਨਹੀਂ, ਮੈਂ ਤਾਂ ਡੱਲੇਵਾਲ ਤੇ ਸਵਾਲ ਹੈ ਮੇਰਾ। ਵਿਰੋਧ ਤਾਂ ਨੌਜਵਾਨ ਥੱਲੇ ਕਰਦੇ, ਉਹ ਅੱਡ ਗੱਲ ਹੁੰਦੀ ਹੈ ਵੀ ਉਹ ਕਿਉਂ ਬੋਲਿਆ। ਏਕਤਾ ਦਾ ਜੇ ਭਗੌੜਾ ਹੈ,
ਮੈਨੂੰ ਕਹਿਣਾ ਪਊਗਾ ਡੱਲੇ ਵਾਲਾ, ਅਸੀਂ ਭਗੌੜੇ ਨਹੀਂ ਹੈਗੇ, ਅਸੀਂ ਹੁਣ ਵੀ ਏਕਤਾ ਚਾਹੁੰਦੇ ਹਾਂ, ਏਕਤਾ। ਮੈਂ ਫਿਰ ਐਤਕੀ ਵਾਲੀ ਮੀਟਿੰਗ 'ਚ ਮੈਂ ਪੂਰਾ ਮੱਥ ਕੇ ਗਿਆ, ਮੈਨੂੰ ਬੜੀ ਵੱਡੀ ਚਿੰਤਾ ਵੀ ਵੱਡਾ ਅੰਦੋਲਨ ਚੱਲ ਪਿਆ, ਜੇ ਏਕਤਾ ਨਹੀਂ ਹੁੰਦੀ ਅੰਦੋਲਨ ਨਹੀਂ ਜਿੱਤ ਸਕਦੇ। ਮੈਂ ਸਮਝ ਲੈ ਪੂਰੀ ਕਰਕੇ ਗੱਲ ਮੈਂ ਕਰਕੇ ਗੱਡੀ ਜਿਹੜੇ ਛੋਟਾ ਭਾਈ ਮੈਨੂੰ ਕਹਿੰਦਾ ਕੀ ਮੱਥ ਕੇ ਆਇਆ, ਮੈਂ ਕਿਹਾ ਮੈਂ ਇੱਕ ਗੱਲ ਮੱਥ ਕੇ ਆਇਆ ਜੀ, ਕਮੇਟੀ ਬਣ ਗਈ, ਕਮੇਟੀ ਏਕਤਾ ਕਰ ਲੂਗੀ, ਏਕਤਾ ਕਰਕੇ ਉਹ ਅੰਦੋਲਨ ਚੱਲੀ ਜਾਊ, ਅੰਦੋਲਨ ਕੋਈ ਹਟਾਉਣਾ ਨਹੀਂ। ਕਿਉਂ ਜੇ ਇੱਕ ਅੰਦੋਲਨ ਸਾਡਾ ਵਿੱਢਿਆ ਸੀ, ਥੋੜ੍ਹੀ ਵੀ ਥੱਲੇ ਲਾਉਣਾ ਬੰਦਾ ਅੰਦੋਲਨ ਪਿੱਛੇ ਹਟਾਉਣਾਗਾ। ਤਾਂ ਕਹਿੰਦਾ ਵੀ ਕੀ ਕਹੇਗਾ, ਮੈਂ ਕਮੇਟੀ 'ਤੇ ਜ਼ੋਰ ਦਿਓ। ਜੋ ਮੇਰੀ ਵਾਰੀ ਆਈ ਮੈਂ 30 ਕੁ ਬੰਦਿਆਂ ਬਾਅਦ ਬੋਲਿਆ ਬੰਦੇ ਆ ਸਾਡੇ ਆਗੂਆਂ ਦਾ, ਕਹਿੰਦੇ ਰੂਲ ਸਿੰਘ ਤੂੰ ਦੱਸ। ਮੈਂ ਕੁਛ ਨਹੀਂ ਕਹਿਣਾ ਵੀ ਕੀ ਕਰਨਾ, ਮੈਂ ਕਮੇਟੀ ਦੇ ਹੱਕ 'ਚ ਸੀਨੀਅਰ ਲੀਡਰਾਂ ਦੀ ਕਮੇਟੀ ਬਣਾ ਦੂੰ ਅਤੇ ਜਾ ਕੇ ਡੱਲਿਆਂ ਨਾਲ ਗੱਲ ਕਰਨ, ਡੱਲਿਆਂ ਗੱਲ ਕਰਕੇ ਫਿਰ ਆਪਾਂ 2 ਮੀਟਿੰਗਾਂ ਸੱਦੀਏ, ਅੰਦੋਲਨ ਇਹ ਚੱਲਦਾ ਰਹੂ। ਜੇ ਆਪਣਾ ਇਹ ਫੈਸਲਾ ਹੋ ਜਾਂਦਾ ਵੀ ਸਾਰੇ ਜਿਹੜੇ ਕਿਤੇ ਰਸਤੇ ਘੇਰਨੇ ਨੇ ਇਸ ਨੂੰ ਘੇਰ ਲਾ ਕੇ ਕੋਈ ਫਰਕ ਨਹੀਂ ਪੈਂਦਾ, ਸਾਰੇ ਸਰਬਸੰਮਤੀ ਹੋ ਗਈ ਉਸ ਗੱਲ 'ਤੇ, ਕਮੇਟੀ ਬਣ ਗਈ। ਕਮੇਟੀ ਦੇ ਵਿੱਚ ਸੀਨੀਅਰ ਲੀਡਰ 6 ਸੀ ਪਾਤੇ। ਹੁਣ ਇੱਕ ਤਾਂ ਉਹਨਾਂ ਨੇ ਸਾਡੀ ਲੀਡਰਾਂ ਨੇ ਗੱਲ ਕਰਨੀ ਹੈ ਵੀ ਕਿੰਨਾ ਛੇਤੀ ਕਰ ਸਕਦੇ, ਇੱਕ ਮੈਂ ਤੁਹਾਡੇ ਰਾਹੀਂ ਵੀ ਕਹਿਣਾ 5 ਮੈਂਬਰੀ ਕਮੇਟੀ ਡੱਲੇਵਾਲ ਸਾਹਿਬ ਨੇ ਵੀ ਬਣਾਈ ਹੋਈ ਹੈ ਗੱਲਬਾਤ ਵਾਸਤੇ। ਉਹ ਡੱਲੇਵਾਲ ਉਹਨਾਂ ਨੂੰ ਆਦੀ 5 ਮੈਂਬਰੀ ਕਮੇਟੀ ਕਹਿੰਦੇ 5-6 ਉਹਨਾਂ ਨੇ ਮਰ ਜਾ ਕੇ ਉਹਨਾਂ ਨਾਲ ਗੱਲ ਕਰ ਲਓ ਤਾਂ ਏਕਤਾ ਹੋ ਸਕਦੀ ਹੈਗੀ। ਜਦੋਂ ਮੁੰਡੇ ਦੀ ਡੈਥ ਹੁੰਦੀ ਆ, ਮੁੰਡਾ ਅੱਜ ਸ਼ੁਭਕਰਮਨ ਜਿਹੜਾ ਕਿ ਬੱਲੋ ਦਾ ਹੈਗਾ, ਤੁਹਾਡੇ ਇਲਾਕੇ ਦਾ ਹੈਗਾ ਉਹ ਮੁੰਡਾ, ਉਹ ਅੱਜ 5 ਦਿਨ ਹੋ ਗਿਆ ਪੋਸਟਮਾਰਟਮ ਨਹੀਂ ਹੋ ਰਿਹਾ ਉਹਦਾ, ਉਸ ਨੂੰ ਲੈ ਕੇ ਕੀ ਤੁਹਾਡੀ ਕੀ ਵਿਚਾਰ ਆ, ਤੁਹਾਡਾ ਕੀ ਸਟੈਂਡ ਆ ਉਸ ਡੈਥ ਦੇ ਉੱਪਰ ਜਿਹੜਾ ਮੁੰਡਾ ਉੱਥੇ ਲੜਦਾ ਸ਼ਹੀਦ ਹੋ ਗਿਆ? ਮੇਰਾ ਖਿਆਲ ਹੈ ਮੈਂ ਭਗਵੰਤ ਨੇ, ਮੁੱਖ ਮੰਤਰੀ ਨੇ ਇਸ ਅੰਦੋਲਨ ਦੇ ਵਿੱਚ ਵਿਚੋਲਗੀ ਕਰੀ ਹੈ। ਇੱਕ ਤਾਂ ਵਿਚੋਲਗੀ ਉਹਨੇ ਇਹ ਤਰੀਕੇ ਦੀ ਕਰਦਾ ਹੋਵੇ ਵੀ ਕਿਸਾਨਾਂ ਦੀਆਂ ਮੰਗਾਂ ਮੰਨੀ ਹੋ ਜਾਣ, ਇੱਕ ਵਿਚੋਲਗੀ ਸ਼ਾਇਦ ਐ ਕਰੀ ਜਾਂਦਾ ਵੀ ਕਿਸਾਨਾਂ ਨੂੰ ਕਟਾ ਕੇ ਲਿਆਵਾਂ ਸੈਂਟਰ ਸਰਕਾਰ ਤੋਂ, ਵੀ ਮੇਰੇ ਸਿਰ ਗੱਲ ਨਾ ਲੱਗੇ ਉੱਥੇ ਕੁੱਟੇ ਜਾਣ। ਮੇਰਾ ਖਿਆਲ ਹੈ ਭਗਵੰਤ ਪੰਜਾਬ ਦਾ ਮੁੱਖ ਮੰਤਰੀ ਇਹ ਰਣਨੀਤੀ ਕਰੇ, ਉਹਨੇ ਉਹਦੀ ਐਲਾਨ ਕਰਤਾ ਸੀ ਕਹਿੰਦਾ ਮੈਂ ਪਰਚਾ ਦਰਜ ਕਰੂੰ, ਫਿਰ ਡੇਰ ਕਿਉਂ ਕਰੀਏ? ਮਤਲਬ ਮੁੱਖ ਮੰਤਰੀ ਪਰਚਾ ਦਰਜ ਕਰਾ ਸਕਦਾ ਹੈਗਾ, ਠੀਕ ਹੈ। ਅਸੀਂ ਤਾਂ ਕੋਈ ਜਾ ਕੇ ਸਿੱਧਾ ਸਾਡੇ ਤੋਂ ਪਾਵਰ ਨਹੀਂ ਕੋਈ, ਅਸੀਂ ਪਰਚਾ ਦਰਜ ਕਰ ਦਾਂਗੇ, ਤਾਂ ਮੁੱਖ ਮੰਤਰੀ ਕਿਉਂ ਨਹੀਂ ਪਰਚਾ ਦਰਜ ਕਰਾਉਂਦਾ? ਮੈਂ ਪੁੱਛਣਾ ਚਾਹੁੰਦਾ ਉਹਨੂੰ, ਮਤਲਬ ਕਰਦਾ ਵੀ ਕਰਾਵੇ ਕਿ ਵੀ ਕਰੋ ਪਰਚਾ ਦਰਜ, ਪਰਚਾ ਹੋ ਜੇ ਨਾ ਉਹ ਨਾ ਗ੍ਰਹਿ ਬਣਾ ਸ਼ਾਹ ਨੂੰ ਫੜ ਸਕਦਾ ਕੋਈ, ਨਾ ਹਰਿਆਣੇ ਦੇ ਮੁੱਖ ਮੰਤਰੀ ਨੂੰ ਫੜ ਸਕਦਾ, ਨਾ ਉਹਨਾਂ ਦਾ ਜਿਹੜਾ ਸਟੇਟ ਦਾ ਗ੍ਰਹਿ ਮੰਤਰੀ ਉਹਨੂੰ ਫੜ ਸਕਦਾ। ਪਰ ਜਿਹੜੇ ਜਿੱਦੇ ਮੇਰੇ ਪੁੱਤ ਕੁਰਸੀ ਤੇ ਨਾ ਹੋਏ, ਵਿਰੋਧੀ ਧਿਰ ਹੋਈ, ਉਹਦੇ ਸਿੱਖਾਂ ਦੇ ਮਗਰ ਹੋਣਗੇ ਜਾਂ ਭਗਵੰਤ ਪਰਚਾ ਦਰਜ ਕਰ। ਤੁਸੀਂ ਕੀ ਚਾਹੁੰਦੇ ਹੋ ਵੀ ਪੁਲਿਸ ਵਰਸਜ ਪੁਲਿਸ ਹੋ ਜੇ? ਪੁਲਿਸ ਕਿਵੇਂ? ਕਿਉਂਕਿ ਪਰਚਾ ਦਰਜ ਹੋਵੇ, ਪਰਚਾ ਦਰਜ ਹੋਊਗਾ। ਅਸੀਂ ਪੁਲਿਸ ਤੇ ਨਹੀਂ ਕਰਾਉਂਦੇ, ਮੇਰੀ ਗੱਲ ਤਾਂ ਹੁਣ ਅਸੀਂ ਪੁਲਿਸ ਤੇ ਪਰਚਾ ਨਹੀਂ ਦਰੂਗੇ, ਅਸੀਂ ਤਾਂ ਗ੍ਰਹਿ ਮੰਤਰੀ ਪੁਲਿਸ ਦਾ ਫੌਜ ਦਾ ਮਾਲਕ ਹੁੰਦਾ, ਚਾਹੇ ਉਹ ਸਟੇਟ ਦਾ ਹੋਵੇ ਚਾਹੇ ਉਹ ਸੈਂਟਰ ਦਾ ਹੋਵੇ। ਅਸੀਂ ਕਿਸੇ ਪੁਲਿਸ ਵਾਲੇ ਉਹਦਾ ਹੁਕਮ ਨਾਲ ਗੋਲੀ ਚਲਾਈ ਹੋਊ, ਜੇ ਚਲਾਈ ਹੋਊਗੀ, ਮੇਰਾ ਜਿੱਥੋਂ ਤੱਕ ਮੈਂ ਗੱਲ ਕਹਿਣਾਗਾ ਜਿਹੜਾ ਮਤਲਬ ਸਾਡਾ ਕੰਮ ਵਾਲਾ ਬੰਦਾ, ਅਜੇ ਤੱਕ ਤਾਂ ਪੋਸਟਮਾਰਟਮ ਹੀ ਨਹੀਂ ਹੋਇਆ, ਤੁਸੀਂ ਕਿਵੇਂ ਸ਼ੋਅ ਕਰ ਸਕਦੇ ਗੋਲੀ ਲੱਗ ਕੇ ਬੰਦਾ? ਜੇ ਉਹ ਪਰਚਾ ਦਰਜ ਕਰਦੇ ਮੁੱਖ ਮੰਤਰੀ ਹੋ ਜੂਗਾ ਉਸ ਦੀ। ਜੇ ਉਹਨੇ ਕਰੋੜ ਰੁਪਈਆ ਦਾ ਵੀ ਐਲਾਨ ਕਰਤਾ, ਮੈਂ ਕਿਹਾ ਵੀ ਚੰਗੀ ਗੱਲ ਹੈ, ਚੱਲ ਪਰਿਵਾਰ ਨੂੰ ਸਹਾਇਤਾ ਤਾਂ ਮਿਲੀ, ਬੱਚੇ ਰੋਟੀ ਖਾਂਦੇ ਰਹਿ ਜਾਣਗੇ, ਭੈਣਾਂ ਬਹਿਆਂ ਜਾਣਗੀਆਂ। ਜੇ ਮੁੱਖ ਮੰਤਰੀ ਪਰਚਾ ਦਰਜ ਕਰਵਾ ਦੇ ਤਾਂ ਮਸਲਾ ਹੱਲ ਹੋ ਗਿਆ। ਕਿ ਉਹ ਤਾਂ ਕਿਤੇ ਇਹ ਤਾਂ ਨਹੀਂ ਹੈਗਾ ਵੀ ਇਸ ਵਾਰ ਗਾਤਰਿਆਂ ਵਾਲੇ ਅਗਵਾਈ ਕਰ ਰਹੇ ਆ, ਕਾਮਰੇਡ ਵਰਸ ਸਿੱਖ ਵਾਲਾ ਮੁੱਦਾ ਜਿਹੜਾ ਚੱਲਿਆ ਪਿਛਲੇ ਅੰਦੋਲਨ 'ਚ, ਇਹ ਤਾਂ ਨਹੀਂ ਕਿਤੇ ਮਨ ਦੇ ਵਿੱਚ ਕੋਈ ਵਿਚਾਰਧਾਰਾ ਆ ਰਹੀ ਵੀ ਇਸ ਵਾਰ ਤਾਂ ਕੇਸਰੀ ਝੰਡਿਆਂ ਦੀ ਅਗਵਾਈ ਥੱਲੇ ਅੰਦੋਲਨ ਲੜਿਆ ਜਾ ਰਿਹਾ? ਢਿੱਲੋਂ ਮੰਝੇ ਤੇਰੇ ਦੇ ਸਵਾਲ ਕਰਨਾ ਪੁੱਠੇ ਸਵਾਲ ਕਰਨੇ ਬਹੁਤ ਮਾੜੀ ਗੱਲ ਹੁੰਦੀ ਹੈ ਪੱਤਰਕਾਰ ਨੂੰ। ਨਹੀਂ ਅਸੀਂ ਨਹੀਂ ਇਹ ਤਾਂ ਸਵਾਲ ਪੁੱਛ ਰਹੇ ਆ। ਨਹੀਂ ਤੁਸੀਂ ਜਿਹੜਾ ਲਫ਼ਜ਼ ਵਰਤਿਆ ਹੈ, ਕੀ ਵਰਤਿਆ ਦੁਬਾਰੇ ਵਰਤ ਵੀ ਉਹ ਅਗਵਾਈ ਕਰ ਰਹੇ ਨੇ? ਨਹੀਂ ਇਸ ਵਾਰ ਨਹੀਂ ਇਹ ਜਿਹੜੀ ਗੱਲ ਉੱਥੇ ਸਾਡੇ ਸਵਾਲ ਨਹੀਂ, ਲੋਕਾਂ ਦੇ ਨਹੀਂ ਮੈਨੇ ਆਦਲ ਜਿਹੜੀ ਪੱਤਰਕਾਰੀ ਵਿਗਾੜ ਰਹੀ ਹੈ ਸਾਰੇ ਕੰਮ ਨੂੰ, ਉਹਨਾਂ ਦੇ ਸਵਾਲ ਨੇ। ਤੂੰ ਸਿੱਖਾਂ ਬਾਰੇ ਇਹ ਗੱਲ ਬੋਲਣ ਦਾ ਕੀ ਮਤਲਬ? ਜਿਹੜੀ ਗੱਲ ਤੁਸੀਂ ਬੋਲੀ ਹੈ। ਨਹੀਂ ਮੈਂ ਇੱਕ ਗੱਲ ਕਹਿਣਾ, ਜਿਹੜੀ ਲੋਕ ਗੱਲ ਕਰਦੇ ਨੇ ਤੁਸੀਂ ਲੋਕਾਂ ਦੇ ਨਾਲ ਅਸੀਂ ਨਹੀਂ ਤੂੰ ਮੇਰੀ ਗੱਲ ਸੁਣ ਲੈ। ਜਿਹੜਾ ਸਾਡੇ ਕਾਮਰੇਡਾਂ ਚੋਂ ਕੋਈ ਸਿੱਖਾਂ ਦੇ ਖਿਲਾਫ ਬੋਲੂ, ਉਹ ਕੋਈ ਕਾਮਰੇਡ ਨਹੀਂ, ਮੈਂ ਉਹਨੂੰ ਕੋਈ ਕਾਮਰੇਡ ਨਹੀਂ ਮੰਨਦਾ। ਜਿਹੜਾ ਕੋਈ ਸਿੱਖਾਂ ਚੋਂ ਮਤਲਬ ਕਾਮਰੇਡਾਂ ਦੇ ਖਿਲਾਫ ਬੋਲੂ, ਮੈਂ ਉਹਨੂੰ ਕੋਈ ਸਿੱਖ ਨਹੀਂ ਮੰਨਦਾ। ਉਹ ਸਰਕਾਰ ਦੇ ਟੌਟ ਬੰਦੇ ਨੇ, ਸਰਕਾਰ ਪੱਖੀ ਨੇ, ਉਹ ਸਾਡੇ ਅੰਦੋਲਨਾਂ ਨੂੰ ਖਰਾਬ ਕਰਨਾ ਚਾਹੁੰਦੇ ਨੇ। ਮਤਲਬ ਅਸੀਂ ਕਿਸੇ ਧਰਮ ਦੇ ਖਿਲਾਫ ਬੋਲੀਏ, ਕਿੰਨੀ ਮਾੜੀ ਗੱਲ ਹੈ, ਕਿਉਂ ਬੋਲਣਾ ਚਾਹੀਦਾ? ਅਸੀਂ ਸਤਿਕਾਰ ਨਾਲ ਘੱਡੀ ਹੋਈ ਹੈ, ਆਪਾਂ ਕਹਿ ਸਕਦੇ ਵੀ ਇੱਕ ਸਿੱਖ ਕੌਮ ਹੈ, ਸਿੱਖ ਕੌਮ ਬਾਰੇ ਬੋਲ ਸਕਦੇ ਹਾਂ। ਉਹ ਤੁਸੀਂ ਬਹੁਤ ਕਲੋਟਾ ਲਫ਼ਜ਼ ਬੋਲਿਆ, ਤੁਹਾਡਾ ਆ ਗਿਆ, ਮੈਂ ਨਹੀਂ ਦੁਬਾਰੇ ਕਹਿਣਾ ਚਾਹੁੰਦਾ। ਕਿਵੇਂ ਜਿਹੜਾ ਤੁਸੀਂ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਆ, ਉਸ ਤੇ ਵੀ ਥੋੜਾ ਸਪਸ਼ਟੀਕਰਨ ਲੈ ਲਈਏ। ਬੜੇ ਸਵੱਬ ਦੇ ਨਾਲ ਸਮਾਂ ਮਿਲਿਆ, ਜਿਹੜੀ ਵੀਡੀਓ ਨੂੰ ਲੈ ਕੇ ਤੁਹਾਡੇ ਮਨ 'ਚ ਵੀ ਗੁੱਸਾ ਹੈਗਾ ਵੀ ਵੀਡੀਓ ਕੱਟ ਕੇ ਕਿਉਂ ਪਾਈ? ਇੱਕ ਰਾਸ਼ਨ ਵੇਚਣ ਵਾਲੀ ਵੀਡੀਓ ਜਿਹੜੀ ਉਹ ਕੀ ਆ, ਪੂਰਾ ਸੱਚ ਕੀ ਆ? ਪੂਰਾ ਮੈਂ ਜਮਾ ਚਲਾ ਦੀ, ਜਿੱਥੇ ਕੋਈ ਪਰਵਾਹ ਨਾ ਕਰੀ। ਮੇਰਾ ਖਿਆਲ ਤੁਸੀਂ ਜੰਮੇ ਨਹੀਂ ਹੋਵੋਗੇ ਜਦੋਂ ਗਵਰਨ ਦਾ ਘਰੋਂ ਕਰਿਆ ਸੀ।
ਮੇਰੇ ਖਿਆਲ ਮਕਸਦ ਉਦੋਂ ਗਵਾਈ ਲੱਖੋਵਾਲ, ਭਵਿੰਦਰ ਮਾਨ, ਰਾਜੇਵਾਲ, ਮਤਲਬ ਮਨਜੀਤ ਕਾਦੀਆਂ ਤੇ ਗੁਰਬਚਨ ਸਿੰਘ ਭਾਮੀਆ, ਇਹ ਸਾਡੇ ਲੀਡਰ ਗਵਾਈ ਗਏ। ਇਹ ਗਵਰਨਰ ਘੇਰਿਆ ਸੀ ਲੈ ਉਦੋਂ ਵੀ ਅਸੀਂ 3-4 ਮੰਗਾਂ ਲੈ ਕੇ ਗਏ ਸੀ। ਮੈਂ ਤਾਂ ਉਦੋਂ ਸਮਝ ਲਓ 2 ਰੁਪਈਆਂ ਦਾ ਮੈਂਬਰ ਸੀ ਜਥੇਬੰਦੀ ਦਾ। ਉਦੋਂ ਅਸੀਂ ਇੱਕ ਤਾਂ ਕਿਹਾ ਸੀਗਾ ਵੀ ਸਭ ਤੋਂ ਚੁੰਗੀ ਲਈ ਜਾਂਦੀ, ਕਿਉਂ ਲਈ ਜਾਂਦੀ ਹੈ, ਨਰਮੇ ਪਕਾ ਤੇ ਸਭ ਤੋਂ ਚੁੰਗੀ ਲੈਂਦੇ ਹੁੰਦੇ। ਇੱਕ 300 ਕਰੋੜ ਰੁਪਇਆ ਸਾਡਾ ਖਾਲਾ ਸੀ। ਇੱਕ ਸਾਡੇ ਅਸੀਂ ਬਿਜਲੀ ਦੇ ਬਿੱਲ ਬੰਦ ਕਰੀ, ਸਾਡੇ ਕਨੈਕਸ਼ਨ ਕੱਟੇ ਜਾਂਦੇ ਸੀਗੇ। ਇੱਕ ਸਾਨੂੰ ਕਰਜ਼ੇ 'ਚ ਫੜ ਕੇ ਅੰਦਰ ਬੰਦ ਕੀਤਾ ਸੀ। ਜੋ ਗਵਰਨਰ ਕਰੋਗੇ ਬਾਗ ਦੇ ਗਵਰਨਰ 2-3 ਮੀਟਿੰਗਾਂ ਹੋਈਆਂ ਸਾਡੇ ਲੀਡਰਾਂ ਦੀਆਂ। ਉਹ ਕਹਿੰਦਾ ਜਿੰਨਾ ਚੱਕਰੇ ਗਵਰਨਰੀ ਰਾਜ ਰਹੂਗਾ 4 ਗੱਲਾਂ ਤੁਹਾਨੂੰ ਕੁਛ ਨਹੀਂ ਕੋਈ ਕਹੂਗਾ। ਜਿੱਦੇ ਕੋਈ ਸਰਕਾਰ ਬਣ ਗਈ, ਮੈਂ ਮਾਫ ਨਹੀਂ ਕਰ ਸਕਦਾ ਕੋਈ ਚੀਜ਼। ਜਿੱਦੇ ਸਰਕਾਰ ਬਣ ਗਈ ਉਹਦੇ ਅੱਗੇ ਥੋੜਾ ਸਰਕਾਰ ਨਾਲ ਸਮਝੌਤਾ ਹੋ ਜਾਊਗਾ। ਤੇ ਰਾਜਨੀਤਿਕ ਲੋਕਾਂ ਨੇ ਜੋ ਅਕਾਲੀ ਹੁਣ ਕਾਂਗਰਸ ਸੀ, ਇਹ 4 ਦਿਨ ਹੋਰ ਬੈਠੇ ਰਹਿੰਦੇ ਜੀ। ਇਹ ਜੀ ਮਹੀਨਾ ਹੋਰ ਬੈਠੇ, ਪਿਛਲੇ ਅੰਦੋਲਨ ਵਾਰੀ ਹੋਇਆ ਵੀ ਮੇਰੀ ਗੱਲ ਤਾਂ ਸੁਣ, ਬੈਠੇ ਰਹਿੰਦੇ ਜੀ। ਉੱਥੇ ਉਦੋਂ ਕੁਛ ਰਾਸ਼ਨ ਬਚ ਗਿਆ ਸੀਗਾ, ਠੀਕ ਹੈ ਨਾ ਗੱਲ। ਮੈਂ ਉਹ ਗੱਲ ਕਹੀ ਸੀ ਵੀ ਉਹ ਰਾਸ਼ਨ ਸੀ, ਮੈਂ ਹੁਣ ਵੀ ਨਹੀਂ ਮੁੱਕਰਦਾ ਸੀ, ਵੇਚ ਕੇ ਆਇਆ ਕਰਕੇ ਮਤਲਬ ਉੱਥੇ ਵੇਚ ਕੇ। ਮੈਂ ਕਹਿੰਦਾ ਸਾਰੀ ਵੀਡੀਓ ਪਾ ਦੇ, ਮੈਨੂੰ ਕੋਈ ਇਤਰਾਜ਼ ਨਹੀਂ ਜਸਕਬੀਰ ਤੇ, ਸਾਰੀ ਵੀਡੀਓ ਪਾ ਦੇ। ਪਰ ਉਹਨੇ ਕੱਟ ਕੇ ਕੱਲੀ ਪਾਈ ਕਿ ਯਾਰ ਪੈਸੇ ਕਮਾਉਣ ਦੇ ਮਾਰੇ। ਅੱਗੇ ਉਹ ਮੈਂ ਕਹਿੰਦਾ ਹੁੰਦਾ, ਮੇਰੀ ਗੱਲ ਤਾਂ ਸੁਣੋ, ਗੁੱਸਾ ਨਾ ਹੁਣ ਮੇਰੀ ਗੱਲ ਕਰਿਓ ਗੱਲ ਦਾ। ਅੱਗੇ ਮੇਰੀ ਗੱਲ ਤਾਂ ਸੁਣ, ਜਿਹੜਾ ਜੱਟ ਨਹੀਂ ਮੇਰੀ ਗੱਲ ਸੁਣ, ਜਿਹੜਾ ਜੱਟ ਘੋੜੀ ਰੱਖਦਾ ਐਂ ਕਹਿੰਦੇ ਜੱਟ ਘੋੜੀ ਉਹ ਰੱਖ ਸਕਦਾ ਜਿਹੜਾ ਇੱਕ ਹੱਥ ਦੀ ਕਮਾਈ ਘੋੜੀ ਨੂੰ ਖਵਾਊਗਾ। ਅੱਜ ਬਣਾ ਕੇ ਚੈਨਲ ਹਰ ਇੱਕ ਕੋਲੇ ਵੱਡੀਆਂ ਵੱਡੀਆਂ ਗੱਡੀਆਂ ਹੈ, ਫਿਰ ਵੈਸੇ ਹੀ ਬਣਦੇ ਨਾ, ਹੋਰ ਕੀ ਬਣਦਾ, ਪੁੱਠੀਆਂ ਸਿੱਧੀਆਂ ਗੱਲਾਂ ਕਹਾ ਕੇ। ਸੁਖਬੀਰ ਕੋਲੇ ਵੀ ਗੱਡੀ ਹੈ, ਮਤਲਬ ਜੇ ਆਪਾਂ ਕਹੀਏ ਉਹ ਸੁਖਬੀਰ ਮਤਲਬ ਹੋਰ ਦਾ ਸੌਕਲੀ ਵਾਹੀ ਤਾਂ ਕਰਦਾ ਨਹੀਂ, ਮੈਨੂੰ ਲੱਗਦਾ ਉਹ ਲੱਗਣ ਤੇ ਉਹ ਮੇਰੇ ਵਰਗੇ ਬੁੱਢੇ ਲੀਡਰਾਂ ਦੀਆਂ ਤੋੜ ਕੇ ਪਾਉਣੀਆਂ ਤੇ ਫਿਰ ਉਹਨੇ ਚੱਲਣਾ, ਫਿਰ ਗੁੱਸਾ ਤਾਂ ਆਊਗਾ ਹੀ। ਮੈਂ ਕਹਿੰਦਾ ਸਾਰੀ ਵੀਡੀਓ ਪਾ ਦੇ, ਚਲੋ ਮੈਨੂੰ ਕੋਈ ਗੁੱਸਾ ਨਹੀਂ ਹੋਊਗਾ, ਸਾਰੀ ਸੁਣੇ। ਹੁਣ ਮੱਕੜ ਹੈ, ਸੀਨੀਅਰ ਲੀਡਰ ਹੈ, ਸਿਆਣਾ ਪੈਣਾ ਬੰਦਾ, ਫਿਰ ਕਦੇ ਮੂਹਰੇ ਕਰਦਾ ਰੂਦੂ ਕਹਿੰਦਾ ਵੀ ਰਾਥਲ ਵੇਚਿਆ, ਤੂੰ ਮੇਰੇ ਨਾਲ ਗੱਲ ਕਰ ਲੇਗਾ। ਵੇਚਿਆ ਤਾਂ ਹੈ ਨਾ ਫਿਰ। ਮੈਂ ਕਦੋਂ ਕਹਿੰਦਾ ਵੀ ਉਹ ਚ ਹੋਇਆ ਮਤਲਬ ਨਹੀਂ ਖਰਜਾ, ਮੇਰੀ ਗੱਲ ਤਾਂ ਸੁਣ ਵੀ ਉਹ ਪੁਰਾਣਾ ਅੰਦੋਲਨ ਹੈ। ਮੈਨੂੰ ਮੱਕੜ ਪੁੱਛ ਲਈ ਪ੍ਰਧਾਨ ਜੀ ਕਦੋਂ ਗੱਲ ਹੋਈ ਹੈ, ਨਹੀਂ ਉਹ ਜੋੜਦੇ ਨੇ ਇਸ ਨਾਲ ਇਸ ਨਾਲ ਦਿੱਲੀ ਵਾਲੇ ਅੰਦੋਲਨ ਨਾਲ, ਦਿਖਾਉਂਦੇ ਨੇ ਵੀ ਉਹਦੇ ਨਾਲ ਜੋੜ ਦਈਏ। ਮੈਂ ਕਹਿੰਦਾ ਉਹਦੇ ਨਾਲ ਜੁੜ ਜੇ ਗੱਲ, ਸਾਨੂੰ ਕੀ ਇਤਰਾਜ਼ ਹੈ ਉਸ ਗੱਲ ਤੇ। ਇਹਦੇ ਚੋਂ ਕੀ ਕੁਝ ਵੇਚਤਾ? ਕੁਛ ਨਹੀਂ ਵੇਚ, ਕੀ ਵੇਚਣਾ।